ਜਿਹੜਾ ਜਲੰਧਰ ਸੀਟ ਆ ਇਸ ਨੂੰ ਕਾਫੀ ਹੌਟ ਸੀਟ ਮੰਨਿਆ ਗਿਆ। ਜਦੋਂ ਬਾਈ ਇਲੈਕਸ਼ਨ ਹੋਈ ਉਦੋਂ ਚੌਧਰੀ ਪਰਿਵਾਰ ਤੁਹਾਡੇ ਨਾਲ ਹਿੱਕ ਠੋਕ ਕੇ ਖੜਾ ਸੀ। ਚੌਧਰੀ ਪਰਿਵਾਰ ਨੂੰ ਟਿਕਟ ਦਿੱਤੀ ਗਈ। ਇਸ ਵਾਰ ਜਿਹੜਾ ਕਿ ਉਹ ਵੀ ਬਦਲ ਚੁੱਕੇ ਨੇ। ਇਹ ਚੌਧਰੀ ਪਰਿਵਾਰ ਦੇ ਨਾਲ ਮੈਂ ਖੜਾ ਸੀ ਇੱਕ ਠੋਕ ਕੇ ਜਦੋਂ ਉਹਨਾਂ ਨੂੰ ਟਿਕਟ ਮਿਲੀ। ਇਸ ਮੌਕੇ ਦੀ ਸਰਕਾਰ ਨੂੰ ਕਿਵੇਂ ਦੇਖਦੇ ਹੋ? ਜਿਹੜੇ ਵੱਡੇ ਵੱਡੇ ਵਾਅਦੇ ਗਰੰਟੀਆਂ ਦੇ ਕੇ ਸਰਕਾਰ ਆਈ, ਉਹ ਗਰੰਟੀਆਂ ਦੇ ਵਿੱਚੋਂ ਕਿੰਨੀਆਂ ਗਰੰਟੀਆਂ ਪੂਰੀਆਂ ਹੋਈਆਂ? ਕਿਉਂਕਿ ਤੁਸੀਂ ਇੱਕ ਚੋਣ ਕੰਪੇਨ ਕਰ ਰਹੇ ਹੋ, ਲੋਕਾਂ ਦੇ ਵਿੱਚ ਵਿਚਰਦੇ ਹੋ। 26 ਜਨਵਰੀ ਦਾ ਤੇ 15 ਅਗਸਤ ਦਾ ਇੱਕ ਐਸਾ ਦਿਨ ਹੁੰਦਾ ਸੰਵਿਧਾਨ ਦਾ ਜਦੋਂ ਮੁੱਖ ਮੰਤਰੀ ਸਟੇਜ ਤੇ ਖੜ ਕੇ ਆਪਣੀਆਂ ਸਰਕਾਰ ਦੀਆਂ ਉਪਲਬਧੀਆਂ ਗਿਣਾਉਂਦਾ ਹੈ। ਪਰ ਮੁੱਖ ਮੰਤਰੀ ਕੋਲ ਕੋਈ ਸਰਕਾਰ ਦੀ ਉਪਲਬਧੀ ਗਿਣਾਉਣ ਨੂੰ ਹੈ ਹੀ ਨਹੀਂ ਸੀ। ਉਹ ਆਪਣੀ ਉਪਲਬਧੀ ਗਿਣਾਉਣ ਲੱਗ ਗਿਆ। ਕਹਿੰਦਾ ਜੀ ਮੇਰੇ ਖੁਸ਼ੀ ਆਉਣ ਵਾਲੀ ਹੈ। ਉਹ ਯਾਰ ਤੂੰ ਸਰਕਾਰ ਦੀ ਗੱਲ ਕਰ। ਥੋੜੇ ਦਿਨਾਂ ਬਾਅਦ ਉਹਦੇ ਬੱਚਾ ਹੋਇਆ ਤਾਂ ਮੈਨੂੰ ਪੱਤਰਕਾਰ ਕਹਿੰਦੇ ਬਈ ਜੀ ਉਹਨਾਂ ਦੇ ਬੱਚਾ ਹੋਇਆ, ਤੁਹਾਡਾ ਕੀ ਕਹਿਣਾ? ਮੈਂ ਕਿਹਾ ਜੀ ਉਹਨਾਂ ਨੇ ਐਲਾਨ ਕੀਤਾ ਸੀ ਕਿ ਬੱਚਾ ਹੋਣਾ ਹੈ ਤੇ ਅੱਜ ਬੱਚਾ ਹੋਇਆ। ਮੈਂ ਉਹਨਾਂ ਨੂੰ ਵਧਾਈ ਦਿੰਦਾ, ਪਰ 2 ਸਾਲ ਤੋਂ ਪਹਿਲੇ ਹੀ ਐਲਾਨ ਹੈ ਜਿਹੜਾ ਉਹਨਾਂ ਦਾ ਪੂਰਾ ਹੋਇਆ, ਹੋਰ ਤਾਂ ਕੁਝ ਕੀਤਾ ਨਹੀਂ। ਕਿ ਤੁਸੀਂ ਕਹਿੰਦੇ ਹੋ ਕਿ ਆਮ ਆਦਮੀ ਨੇ ਕੀ ਕੀਤਾ? ਇਹਨਾਂ ਨੇ 2 ਸਾਲ ਦੇ ਵਿੱਚ ਨੁਕਸਾਨ ਕੀਤਾ ਪੰਜਾਬ ਦਾ। 80,000 ਕਰੋੜ ਕਰਜ਼ਾ ਲੈ ਲਿਆ। 1 ਰੁਪਈਆ ਥੱਲੇ ਕਿਤੇ ਲੱਗਿਆ ਵਾ ਨਹੀਂ ਲੱਗਦਾ। ਇਸ ਕਰਕੇ ਇਹਨਾਂ ਨੇ ਸਾਡੇ ਪੈਸੇ ਜਹਾਜ਼ਾਂ ਦੇ ਧੂਏ 'ਚ ਰੋਲਤੇ। ਇਹਨਾਂ ਨੇ ਆਮ ਆਦਮੀ ਪਾਰਟੀ ਦੀ ਮਸ਼ਹੂਰੀਆਂ ਕਰਨ ਵਾਸਤੇ ਸਾਡਾ ਪੈਸਾ ਖਤਮ ਕਰਤਾ। ਇਹ ਲੋਕ ਕਿਸੇ ਤਰ੍ਹਾਂ ਵੀ ਪੰਜਾਬ ਦੇ ਪ੍ਰਸ਼ਾਸਕ ਰਾਜੇ ਜਾਂ ਮੁੱਖ ਮੰਤਰੀ ਰਹਿਣ ਦੇ ਕਾਬਿਲ ਨਹੀਂ ਹੈ। ਜਿਹੜੇ ਕਹਿੰਦੇ ਸੀ ਖੜਾਂਗੇ ਨਾ ਤੇਰੇ ਛੱਡ ਕੇ ਮੈਦਾਨ ਭੱਜ ਗਏ, ਤੁਸੀਂ ਵੀ ਪਿਛਲੀ ਇੰਟਰਵਿਊ ਦੇ ਵਿੱਚ ਇੱਕ ਜ਼ਿਕਰ ਕੀਤਾ। ਉਹ ਕਿਹੜੇ ਬੰਦੇ ਸੀ ਜਿਹੜੇ ਮੈਦਾਨ ਛੱਡ ਕੇ ਭੱਜ ਗਏ? ਮੌਸਮ ਵਾਂਗੂ ਬਦਲ ਗਏ, ਅਸੀਂ ਰੁੱਖਾਂ ਵਾਂਗੂ ਖੜੇ ਰਹੇ। ਲੋਕ ਉਸੇ ਤਰ੍ਹਾਂ ਖੜੇ ਆ ਰੁੱਖਾਂ ਵਾਂਗੂ। ਲੋਕ ਪਾਰਟੀ ਦੀ ਮਦਦ ਕਰ ਰਹੇ ਆ। ਜਿਵੇਂ ਪੰਜਾਬ ਦੇ ਮੌਸਮ ਬਦਲ ਰਹੇ ਨੇ, ਉਵੇਂ ਜ਼ਿਕਰੀ ਸਿਆਸਤਦਾਨ ਵੀ ਬਦਲ ਰਹੇ ਨੇ। ਤੁਹਾਡੇ ਅਜ਼ੀਜ਼ ਰਹੇ ਦਲਵੀਰ ਸਿੰਘ ਗੋਲਡੀ, ਉਹ ਵੀ ਆਮ ਆਦਮੀ ਪਾਰਟੀ ਚਲੇ ਗਏ। ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਦੇ ਵੱਲੋਂ ਕੱਲ ਇੱਕ ਕੰਪੇਨ ਕਰੀ ਜਾ ਰਹੀ ਸੀ। ਕਹਿ ਰਹੇ ਸੀ ਕਿ ਦੂਜੀਆਂ ਪਾਰਟੀਆਂ ਨੂੰ ਲੀਡਰ ਹੀ ਨਹੀਂ ਮਿਲ ਰਹੇ, ਉਹ ਸਾਡੇ ਤੋਂ ਮੰਗ ਰਹੇ ਨੇ ਲੀਡਰ। ਕਹਿੰਦੇ ਛੱਜ ਤਾਂ ਬੋਲੇ, ਛਾਨਣੇ ਵੀ ਬੋਲੇ। ਤੁਸੀਂ ਦੱਸੋ, ਇੱਥੇ ਬਾਈ ਇਲੈਕਸ਼ਨ ਆਈ, ਇਹਨਾਂ ਨੂੰ ਬੰਦਾ ਨਹੀਂ ਮਿਲਿਆ, ਇਹਨਾਂ ਨੇ ਕਾਂਗਰਸ ਚੋਂ ਰਿੰਕੂ ਲਿਆ। ਉਸ ਤੋਂ ਬਾਅਦ ਹੁਣ ਫੇਰ ਰਿੰਕੂ ਇਹਨਾਂ ਨੂੰ ਛੱਡ ਕੇ ਚਲੇ ਗਿਆ। ਫੇਰ ਬੰਦਾ ਨਹੀਂ ਮਿਲਿਆ, ਇਹਨਾਂ ਨੇ ਅਕਾਲੀਆਂ ਚੋਂ ਰਿੰਕੂ ਲਿਆ। ਮੈਂ ਪਹਿਲਾਂ ਕਿਹਾ ਸੀ ਸ਼ਰਾਬੀ ਨੂੰ ਤਾਂ ਕੋਈ ਨਿਆਣਾ ਨਹੀਂ ਫੜਾਉਂਦਾ, ਆਪਾਂ ਪੰਜਾਬ ਸਾਂਭੀ ਜਾਂਦੇ ਹਾਂ। ਤੇ ਅੱਜ ਪੰਜਾਬ ਦਾ ਇੰਨਾ ਬੜਾ ਨੁਕਸਾਨ ਹੋ ਗਿਆ। ਪਿਛਲੇ 2 ਸਾਲ ਕਾਲੇ ਅੱਖਰਾਂ 'ਚ ਲਿਖਣ ਵਾਲੇ ਸਾਲ ਬਣ ਗਏ। ਤੇ ਜੇ ਇਹ ਹੋਰ ਥੋੜੀ ਦੇਰ ਰਹਿ ਗਏ ਤਾਂ ਇਹ ਪੰਜਾਬ ਨੂੰ ਬਿਲਕੁਲ ਮੜੀਆ ਮੀਟ ਕਰ ਦੇਣਗੇ। ਇਹਨਾਂ ਨੇ ਲੋਕਾਂ ਨੂੰ ਬੜਾ ਭਾਰੀ ਧੋਖਾ ਦਿੱਤਾ ਹੈ। ਕਿਸਾਨੀ ਨੂੰ ਇਹ ਕਹਿੰਦਾ ਜੀ ਮੈਂ ਕਿਸਾਨ ਦਾ ਪੁੱਤ ਹਾਂ, ਤੁਸੀਂ ਮੈਨੂੰ ਜਿਤਾਓ। ਜਿੰਨਾ ਕਿਸਾਨੀ ਦਾ ਨੁਕਸਾਨ ਭਗਵੰਤ ਮਾਨ ਨੇ ਕੀਤਾ ਕਦੇ ਕਿਸੇ ਨੇ ਨਹੀਂ ਕੀਤਾ। ਤੇ ਇਸ ਬੰਦੇ ਨੇ ਕਿਹਾ ਸੀ ਮੈਂ ਮੁਰਗੀਆਂ ਦੇ ਵੀ ਦੇਵਾਂਗਾ, ਆਂਡਿਆਂ ਦੇ ਵੀ ਦੇਵਾਂਗਾ। 5 ਰੁਪਏ ਕਿਸੇ ਦੇ ਹੱਥ ਦੇ ਮੁਆਵਜ਼ਾ ਨਹੀਂ ਰੱਖਿਆ। ਮੁਆਵਜ਼ਾ 17,000 ਤੋਂ ਘਟਾ ਕੇ 6700 ਕਰਤਾ। ਸਿੱਖੀ ਦੇ ਖਿਲਾਫ ਇਹ ਕਹਿੰਦਾ ਸੀ ਮੈਂ ਸਿੱਖ ਹਾਂ। ਇਹਨੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਗ੍ਰੰਥੀ ਦੱਸਿਆ। ਸਿੱਖਾਂ ਦੇ ਕਾਨੂੰਨ ਨੂੰ ਇਹਨੇ ਅਮੈਂਡ ਕੀਤਾ। ਅਜਿਹੇ ਬੰਦੇ ਨੂੰ ਕਿਆ ਰਗੜ ਕੇ ਫੋੜੇ ਪਰ ਲਾਣਾ? ਕਿੱਧਰ ਦਾ ਇਹ ਸਿੱਖ ਹੈ? ਸਿਰ ਤੇ ਤਾਜ ਵੇਖਣ ਨੂੰ ਜਵਾਨਾ ਰੁਕ ਗਿਆ ਏ, ਫਿਰ ਉਹੀ ਪਰਵਾਜ਼ ਵੇਖਣ ਨੂੰ। ਤਾਂ ਵਾਕਈ ਜਿਹੜਾ ਕਿ ਜਵਾਨਾ ਇੱਕ ਸਮੇਂ ਦੇ ਲਈ ਰੁਕ ਗਿਆ ਸੀ ਕਿ ਸਰਦਾਰ ਚਰਨਜੀਤ ਸਿੰਘ ਚੰਨੀ ਜਿਹੜੇ ਕਿ ਸਾਬਕਾ ਮੁੱਖ ਮੰਤਰੀ ਨੇ, ਫਿਰ ਕਦੋਂ ਲੋਕਾਂ ਦੇ ਵਿੱਚ ਵਿਚਰਨਗੇ, ਕਦੋਂ ਜਿਹੜਾ ਕਿ ਸਾਡੇ ਮੁੱਦਿਆਂ ਦੀ ਗੱਲ ਕਰਨਗੇ। ਤਾਂ ਸਾਡੇ ਨਾਲ ਅੱਜ ਸਾਬਕਾ CM ਮੌਜੂਦ ਨੇ। ਚੰਨੀ ਸਾਹਿਬ ਬਹੁਤ ਸਵਾਗਤ ਆ। ਵਾਹਿਗੁਰੂ ਜੀ ਕਾ ਖਾਲਸਾ। ਧੰਨਵਾਦ। ਜਿਵੇਂ ਮੈਂ ਸ਼ੁਰੂਆਤ ਦੇ ਵਿੱਚ ਕਿਹਾ ਕਿ ਕਲੇਜੇ ਤੀਰ ਵੇਖਣ ਨੂੰ, ਸਿਰ ਤੇ ਤਾਜ ਵੇਖਣ ਨੂੰ ਜਵਾਨਾ ਰੁਕ ਗਿਆ ਏ, ਫਿਰ ਉਹੀ ਪਰਵਾਜ਼ ਵੇਖਣ ਨੂੰ। ਵਾਕਈ ਜਵਾਨਾ ਰੁਕ ਗਿਆ ਸੀ ਇੱਕ ਸਮੇਂ ਦੇ ਲਈ। ਪਰਮਾਤਮਾ ਦੀ ਮੌਜ ਹੁੰਦੀ ਹੈ, ਉਹ ਜਿੱਥੇ ਰੱਖਦਾ ਉੱਥੇ ਬੰਦੇ ਨੂੰ ਰਹਿਣਾ ਚਾਹੀਦਾ। ਤਾਂ ਇੱਕ ਵਾਰ ਜ਼ਰੂਰ ਹਾਰ ਦੇ ਕਾਰਨ ਔਰ ਕੰਮ ਨਹੀਂ ਸੀ ਲੋਕਾਂ ਵਾਸਤੇ, ਲੇਕਿਨ ਮੈਂ ਫਿਰ ਵੀ ਲੋਕਾਂ 'ਚ ਵਿਚਰਦਾ ਰਿਹਾ। ਤੇ ਅੱਜ ਫਿਰ ਮੌਕਾ ਲੋਕ ਔਰ ਪਰਮਾਤਮਾ ਵੱਲੋਂ ਦਿੱਤਾ ਜਾ ਰਿਹਾ ਹੈ। ਤੇ ਇਲੈਕਸ਼ਨ ਦਾ ਟਿਕਟ ਮਿਲਿਆ, ਜਲੰਧਰ ਵਿੱਚ ਆਇਆ। ਵੱਡਾ ਉਤਸ਼ਾਹ ਜਿਹੜਾ ਹੈ ਲੋਕਾਂ ਦਾ ਦੇਖਣ ਨੂੰ ਮਿਲ ਰਿਹਾ ਇੱਥੇ। ਤੇ ਲੋਕ ਆਪ ਉਮੜ ਕੇ ਮੀਟਿੰਗਾਂ ਕਰਾ ਰਹੇ। ਮੇਰੀ ਇਲੈਕਸ਼ਨ ਲੋਕ ਹੀ ਚਲਾ ਰਹੇ, ਮੈਂ ਨਹੀਂ ਚਲਾ ਰਿਹਾ। ਤੇ ਵੱਡੇ ਪੱਧਰ ਤੇ ਮੈਨੂੰ ਰੁਝਾਨ ਦਿਖ ਰਿਹਾ। ਚੰਨੀ ਸਾਹਿਬ, ਜਿਹੜਾ ਜਲੰਧਰ ਸੀਟ ਆ ਇਸ ਨੂੰ ਕਾਫੀ ਹੌਟ ਸੀਟ ਮੰਨਿਆ ਗਿਆ। ਜਦੋਂ ਬਾਈ ਇਲੈਕਸ਼ਨ ਹੋਈ ਉਦੋਂ ਚੌਧਰੀ ਪਰਿਵਾਰ ਤੁਹਾਡੇ ਨਾਲ ਹਿੱਕ ਠੋਕ ਕੇ ਖੜਾ ਸੀ। ਚੌਧਰੀ ਪਰਿਵਾਰ ਨੂੰ ਟਿਕਟ ਦਿੱਤੀ ਗਈ। ਇਸ ਵਾਰ ਜਿਹੜਾ ਕਿ ਉਹ ਵੀ ਬਦਲ ਚੁੱਕੇ ਨੇ।
ਇਹ ਚੌਧਰੀ ਪਰਿਵਾਰ ਦੇ ਨਾਲ ਮੈਂ ਖੜਾ ਸੀ ਇੱਕ ਠੋਕ ਕੇ। ਜਦੋਂ ਉਹਨਾਂ ਨੂੰ ਟਿਕਟ ਮਿਲੀ ਤਾਂ ਉਹਨਾਂ ਨੇ ਮੈਨੂੰ ਕਿਹਾ ਸੀ ਕਿ ਅਸੀਂ ਤੁਹਾਡੇ ਘਰ ਆਉਣਾ ਹੈ ਤੁਹਾਨੂੰ ਕਹਿਣ ਵਾਸਤੇ। ਮੈਂ ਕਿਹਾ ਵੀ ਤੁਹਾਨੂੰ ਆਉਣ ਦੀ ਕੀ ਲੋੜ ਹੈ, ਤੁਹਾਨੂੰ ਪਾਰਟੀ ਨੇ ਟਿਕਟ ਦੇ ਦਿੱਤੀ, ਮੈਂ ਆ ਰਿਹਾ। ਤੇ ਮੈਂ ਇੱਥੇ ਆ ਕੇ ਉਹਨਾਂ ਦੀ ਪੂਰੀ ਮਦਦ ਕੀਤੀ। ਲੇਕਿਨ ਉਹ ਕਿਸੇ ਮੈਨੂੰ ਇਹ ਲੱਗਦਾ ਕਿ ਉਹ ਸਿਰਫ ਇੰਨਾ ਹੀ ਚਾਹੁੰਦੇ ਕਿ ਉਹਨਾਂ ਦੇ ਪਰਿਵਾਰ ਵਿੱਚ ਹੀ ਸਭ ਕੁਝ ਰਹੇ। ਉਹਨਾਂ ਦੇ ਪਰਿਵਾਰ 'ਚ ਇੱਕ MLA ਹੈਗਾ ਤੇ MP ਵੀ ਪਹਿਲਾਂ ਰਿਹਾ ਤੇ ਹੁਣ ਮਾਤਾ ਜੀ ਬਜ਼ੁਰਗ ਵੀ ਹੋ ਗਏ ਹੈ। ਸੋ ਜ਼ਰੂਰੀ ਨਹੀਂ ਸੀ ਕਿ ਉਹਨਾਂ ਨੂੰ ਟਿਕਟ ਮਿਲਦਾ। ਉਹਨਾਂ ਨੂੰ ਇਹ ਰੀਕਨਸਾਈਲ ਕਰਨਾ ਚਾਹੀਦਾ ਸੀ ਤੇ ਅੱਗੇ ਵਧਣਾ ਚਾਹੀਦਾ ਸੀ। ਚੰਨੀ ਸਾਹਿਬ, ਮੌਕੇ ਦੀ ਸਰਕਾਰ ਨੂੰ ਕਿਵੇਂ ਦੇਖਦੇ ਹੋ? ਜਿਹੜੇ ਵੱਡੇ ਵੱਡੇ ਵਾਅਦੇ ਗਰੰਟੀਆਂ ਦੇ ਕੇ ਸਰਕਾਰ ਆਈ, ਉਹ ਗਰੰਟੀਆਂ ਦੇ ਵਿੱਚੋਂ ਕਿੰਨੀਆਂ ਗਰੰਟੀਆਂ ਪੂਰੀਆਂ ਹੋਈਆਂ? ਕਿਉਂਕਿ ਤੁਸੀਂ ਇੱਕ ਚੋਣ ਕੈਂਪੇਨ ਕਰ ਰਹੇ ਹੋ, ਲੋਕਾਂ ਦੇ ਵਿੱਚ ਵਿਚਰਦੇ ਹੋ। ਪਿਛਲੀ 26 ਜਨਵਰੀ ਨੂੰ ਮੈਂ ਦੇਖਿਆ ਸੀ ਕਿ 26 ਜਨਵਰੀ ਦਾ ਤੇ 15 ਅਗਸਤ ਦਾ ਇੱਕ ਐਸਾ ਦਿਨ ਹੁੰਦਾ ਸੰਵਿਧਾਨ ਦਾ ਜਦੋਂ ਮੁੱਖ ਮੰਤਰੀ ਸਟੇਜ ਤੇ ਖੜ ਕੇ ਆਪਣੀਆਂ ਸਰਕਾਰ ਦੀਆਂ ਉਪਲਬਧੀਆਂ ਗਿਣਾਉਂਦਾ। ਪਰ ਮੁੱਖ ਮੰਤਰੀ ਕੋਲ ਕੋਈ ਸਰਕਾਰ ਦੀ ਉਪਲਬਧੀ ਗਿਣਾਉਣ ਨੂੰ ਹੈ ਹੀ ਨਹੀਂ ਸੀ। ਉਹ ਆਪਣੀ ਉਪਲਬਧੀ ਗਿਣਾਉਣ ਲੱਗ ਗਿਆ। ਕਹਿੰਦਾ ਜੀ ਮੇਰੇ ਖੁਸ਼ੀ ਆਉਣ ਵਾਲੀ ਹੈ। ਉਹ ਯਾਰ ਤੂੰ ਸਰਕਾਰ ਦੀ ਗੱਲ ਕਰ। ਥੋੜੇ ਦਿਨਾਂ ਬਾਅਦ ਉਹਦੇ ਬੱਚਾ ਹੋਇਆ ਤਾਂ ਮੈਨੂੰ ਪੱਤਰਕਾਰ ਕਹਿੰਦੇ ਬਈ ਜੀ ਉਹਨਾਂ ਦੇ ਬੱਚਾ ਹੋਇਆ, ਤੁਹਾਡਾ ਕੀ ਕਹਿਣਾ? ਮੈਂ ਕਿਹਾ ਜੀ ਉਹਨਾਂ ਨੇ ਐਲਾਨ ਕੀਤਾ ਸੀ ਕਿ ਬੱਚਾ ਹੋਣਾ ਤੇ ਅੱਜ ਬੱਚਾ ਹੋਇਆ, ਮੈਂ ਉਹਨਾਂ ਨੂੰ ਵਧਾਈ ਦਿੰਦਾ। ਪਰ 2 ਸਾਲ 'ਚ ਪਹਿਲੇ ਹੀ ਐਲਾਨ ਹੈ ਜਿਹੜਾ ਉਹਨਾਂ ਦਾ ਪੂਰਾ ਹੋਇਆ, ਹੋਰ ਤਾਂ ਕੁਝ ਕੀਤਾ ਨਹੀਂ। ਤੁਸੀਂ ਤਾਂ ਮੈਨੂੰ ਦੱਸੋ, ਕਿਸੇ ਪੰਚਾਇਤ ਦੇ ਹੱਥ ਤੇ 5 ਰੁਪਏ ਨਹੀਂ ਰੱਖੇ, ਕਿਸੇ ਕਾਰਪੋਰੇਸ਼ਨ ਨੂੰ ਪੈਸੇ ਨਹੀਂ ਦਿੱਤੇ। ਔਰ ਬਾਹਰ ਕਿਸ ਤਰ੍ਹਾਂ ਕੂੜਾ ਪਿਆ ਜਲੰਧਰ ਦੇ ਵਿੱਚ। ਨਸ਼ਿਆਂ ਦੀ ਇੰਨੀ ਭਰਮਾਰ ਹੋ ਗਈ ਹੈ। ਇਹ ਕਹਿੰਦੇ ਸੀ ਅਸੀਂ ਇਨਕਲਾਬੀ ਹੈ, ਨਸ਼ਾ ਖਤਮ ਕਰ ਦਾਂਗੇ। ਇੱਥੇ ਜਲੰਧਰ ਦੇ ਵਿੱਚ ਸਭ ਤੋਂ ਬੜਾ ਇਸ਼ੂ ਹੀ ਨਸ਼ਿਆਂ ਦਾ ਹੈ। ਮਾਵਾਂ ਭੈਣਾਂ ਬੱਚੇ ਨੌਜਵਾਨ ਮੁੰਡੇ ਮੇਰੇ ਸਾਹਮਣੇ ਖੜੇ ਹੋ ਜਾਂਦੇ ਜੀ ਸਾਡਾ ਨਸ਼ਾ ਖਤਮ ਕਰੋ। ਇਸ ਤਰੀਕੇ ਦੇ ਨਾਲ ਇੱਥੇ ਇਹਨਾਂ ਦੇ ਆਪਣੇ ਲੀਡਰ ਨਸ਼ਾ ਬਕਵਾ ਰਹੇ ਹੈ, ਜਿਹਦੇ ਕਰਕੇ ਇੱਥੇ ਅਰਾਜਕਤਾ ਫੈਲੀ ਹੋਈ ਹੈ। ਲੁੱਟਾਂ ਖੋਹਾਂ ਹੋ ਰਹੀਆਂ ਇੱਥੇ, ਦੜਾ ਸੱਟਾ ਚੱਲਦਾ ਇੱਥੇ, ਲਾਟਰੀ ਦਾ ਸਿਸਟਮ ਚੱਲਦਾ। ਜਿੰਨੀਆਂ ਕੁਰੀਤੀਆਂ ਸਮਾਜ ਦੇ ਵਿੱਚ ਹੋ ਸਕਦੀਆਂ ਉਸ ਤੋਂ ਵੀ ਜ਼ਿਆਦਾ ਇੱਥੇ ਜਲੰਧਰ ਦੇ ਵਿੱਚ ਇਹਨਾਂ ਦੇ ਆਪਣੇ ਲੀਡਰਾਂ ਵੱਲੋਂ ਫੈਲਾਈਆਂ ਜਾ ਰਹੀਆਂ, ਜਿਹਦੇ ਨਾਲ ਲੋਕ ਬੜੇ ਤੰਗ ਹੈ। ਤੇ ਇਸ ਕਰਕੇ ਕਿ ਤੁਸੀਂ ਕਹਿੰਦੇ ਹੋ ਕਿ ਆਮ ਆਦਮੀ ਨੇ ਕੀ ਕੀਤਾ, ਇਹਨਾਂ ਨੇ 2 ਸਾਲ ਦੇ ਵਿੱਚ ਨੁਕਸਾਨ ਕੀਤਾ ਪੰਜਾਬ ਦਾ। 80,000 ਕਰੋੜ ਕਰਜ਼ਾ ਲੈ ਲਿਆ, 1 ਰੁਪਈਆ ਥੱਲੇ ਕਿਤੇ ਲੱਗਿਆ ਵਾ ਨਹੀਂ ਲੱਗਦਾ। ਇਸ ਕਰਕੇ ਇਹਨਾਂ ਨੇ ਸਾਡੇ ਪੈਸੇ ਜਹਾਜ਼ਾਂ ਦੇ ਧੂਏ 'ਚ ਰੋਲਤੇ। ਇਹਨਾਂ ਨੇ ਆਮ ਆਦਮੀ ਪਾਰਟੀ ਦੀ ਮਸ਼ਹੂਰੀਆਂ ਕਰਨ ਵਾਸਤੇ ਸਾਡਾ ਪੈਸਾ ਖਤਮ ਕਰਤਾ। ਇਹ ਲੋਕ ਕਿਸੇ ਤਰ੍ਹਾਂ ਵੀ ਪੰਜਾਬ ਦੇ ਪ੍ਰਸ਼ਾਸਕ ਰਾਜੇ ਜਾਂ ਮੁੱਖ ਮੰਤਰੀ ਰਹਿਣ ਦੇ ਕਾਬਿਲ ਨਹੀਂ ਹੈ। ਜਿਹੜੇ ਕਹਿੰਦੇ ਸੀ ਖੜਾਂਗੇ ਨਾ ਤੇਰੇ ਛੱਡ ਕੇ ਮੈਦਾਨ ਭੱਜ ਗਏ, ਤੁਸੀਂ ਵੀ ਪਿਛਲੀ ਇੰਟਰਵਿਊ ਦੇ ਵਿੱਚ ਇੱਕ ਜ਼ਿਕਰ ਕੀਤਾ। ਉਹ ਕਿਹੜੇ ਬੰਦੇ ਸੀ ਜਿਹੜੇ ਮੈਦਾਨ ਛੱਡ ਕੇ ਭੱਜ ਗਏ? ਨਹੀਂ, ਉਹ ਤਾਂ ਕਿਸੇ ਨੇ ਇਹਦੇ ਬਾਰੇ ਪੁੱਛਿਆ ਸੀ, ਚੌਧਰੀ ਬਾਰੇ। ਜਾਂ ਸਾਡੇ ਅਸਲ ਦੇ ਵਿੱਚ 2-3 ਲੀਡਰ ਜ਼ਰੂਰ ਗਏ ਹੈ, ਵਰਕਰ ਕੋਈ ਨਹੀਂ ਖੜਾ, ਲੋਕ ਉੱਥੇ ਖੜੇ ਹੈ। ਕਹਿੰਦਾ ਉਹ ਮੌਸਮ ਵਾਂਗੂ ਬਦਲ ਗਏ, ਅਸੀਂ ਰੁੱਖਾਂ ਵਾਂਗੂ ਖੜੇ ਰਹੇ। ਲੋਕ ਉਸੇ ਤਰ੍ਹਾਂ ਖੜੇ ਹੈ ਰੁੱਖਾਂ ਵਾਂਗੂ। ਲੋਕ ਪਾਰਟੀ ਦੀ ਮਦਦ ਕਰ ਰਹੇ ਹੈ। ਕਿਸੇ ਲੋਕਾਂ ਨੇ ਸਾਬਤ ਕਰਤਾ ਕਿ ਅਸੀਂ ਤੁਹਾਨੂੰ ਲੀਡਰ ਬਣਾਉਂਦੇ ਹੋ, ਤੁਸੀਂ ਸਾਨੂੰ ਵੋਟਰ ਨਹੀਂ ਬਣਾਉਂਦੇ। ਤੇ ਲੋਕ ਨੇ ਇਹ ਵੀ ਸਾਬਤ ਕਰਤਾ ਕਿ ਜੇ ਤੁਸੀਂ ਬਦਲੋਗੇ ਤਾਂ ਅਸੀਂ ਨਹੀਂ ਬਦਲਦੇ, ਅਸੀਂ ਆਪਣੇ ਪਾਰਟੀ ਔਰ ਸਮਾਜ ਔਰ ਲੋਕਾਂ ਦੀ ਬਿਹਤਰੀ ਵਾਸਤੇ ਖੜੇ ਆ। ਜਿਵੇਂ ਪੰਜਾਬ ਦੇ ਮੌਸਮ ਬਦਲ ਰਹੇ ਨੇ, ਉਵੇਂ ਜ਼ਿਕਰੀ ਸਿਆਸਤਦਾਨ ਵੀ ਬਦਲ ਰਹੇ ਨੇ। ਤੁਹਾਡੇ ਅਜ਼ੀਜ਼ ਰਹੇ ਦਲਵੀਰ ਸਿੰਘ ਗੋਲਡੀ, ਉਹ ਵੀ ਆਮ ਆਦਮੀ ਪਾਰਟੀ 'ਚ ਚਲੇ ਗਏ। ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਦੇ ਵੱਲੋਂ ਕੱਲ ਇੱਕ ਕੰਪੇਨ ਕਰੀ ਜਾ ਰਹੀ ਸੀ, ਕਹਿ ਰਹੇ ਸੀ ਕਿ ਦੂਜੀਆਂ ਪਾਰਟੀਆਂ ਨੂੰ ਲੀਡਰ ਹੀ ਨਹੀਂ ਮਿਲ ਰਹੇ, ਉਹ ਸਾਡੇ ਤੋਂ ਮੰਗ ਰਹੇ ਨੇ ਲੀਡਰ। ਭਗਵੰਤ ਮਾਨ ਕਹਿ ਰਿਹਾ ਸੀ ਇਹ ਕਹਿੰਦੇ ਛੱਜ ਤਾਂ ਬੋਲੇ, ਛਾਨਣੀ ਵੀ ਬੋਲੇ। ਤੁਸੀਂ ਦੱਸੋ, ਇੱਥੇ ਬਾਈ ਇਲੈਕਸ਼ਨ ਆਈ, ਇਹਨਾਂ ਨੂੰ ਬੰਦਾ ਨਹੀਂ ਮਿਲਿਆ, ਇਹਨਾਂ ਨੇ ਕਾਂਗਰਸ 'ਚੋਂ ਰਿੰਕੂ ਲਿਆ। ਉਸ ਤੋਂ ਬਾਅਦ ਹੁਣ ਫੇਰ ਰਿੰਕੂ ਇਹਨਾਂ ਨੂੰ ਛੱਡ ਕੇ ਚਲੇ ਗਿਆ, ਫੇਰ ਬੰਦਾ ਨਹੀਂ ਮਿਲਿਆ, ਇਹਨਾਂ ਨੇ ਅਕਾਲੀਆਂ 'ਚੋਂ ਟੀਨੂ ਲਿਆ। ਆ ਹੁਸ਼ਿਆਰਪੁਰ ਦੇ ਵਿੱਚ ਇਹ ਚੱਬੇਵਾਲ ਨੂੰ ਕਾਂਗਰਸ 'ਚੋਂ ਲਿਆ ਕੇ ਖੜਾ ਕੀਤਾ ਹੈ। ਫਤਿਹਗੜ੍ਹ ਸਾਹਿਬ ਦੇ ਵਿੱਚ ਕਾਂਗਰਸ 'ਚੋਂ GP ਨੂੰ ਜਾ ਕੇ ਖੜਾ ਕੀਤਾ ਹੈ। ਮੈਂ ਪੁੱਛਣਾ ਚਾਹੁੰਦਾ ਹਾਂ ਕਿ ਬੰਦੇ ਤਾਂ ਤੁਹਾਨੂੰ ਨਹੀਂ ਮਿਲ ਰਹੇ, ਪਰ ਮੈਂ ਇਹ ਵੀ ਪੁੱਛਣਾ ਚਾਹੁੰਦਾ ਕਿ ਜਿਹੜੇ ਇਨਕਲਾਬ ਦੇ ਨਾਅਰੇ ਥੱਲੇ ਨੌਜਵਾਨ ਆਏ ਸੀ ਤੁਹਾਡੇ ਕੋਲ, ਜਿਨ੍ਹਾਂ ਨੇ ਆਪਣੇ ਘਰ ਦਾ ਦਾਅ 'ਤੇ ਲਾਤੇ, ਜਿਨ੍ਹਾਂ ਨੇ ਆਪਣੀ ਸਾਰਾ ਕੁਝ ਦਾਅ 'ਤੇ ਲਾ ਕੇ ਪਾਰਟੀ ਨੂੰ ਇਹ ਸਮਝ ਕੇ ਤਗੜਾ ਕੀਤਾ ਕਿ ਤੁਸੀਂ ਇਨਕਲਾਬੀ ਹੋ, ਉਹਨਾਂ ਨੂੰ ਕਿਉਂ ਨਹੀਂ ਟਿਕਟ? ਕਿਉਂ ਨੌਜਵਾਨਾਂ ਨੂੰ ਤੁਸੀਂ ਬਰਗਲਾ ਕੇ ਪਿੱਛੇ ਤਾਂ ਲਾਇਆ, ਲੇਕਿਨ ਟਿਕਟਾਂ ਨਹੀਂ। ਟਿਕਟਾਂ ਤੁਸੀਂ ਫੇਰ ਬਾਹਰ ਤੋਂ ਲਿਆ ਕੇ ਦਿੰਦੇ ਹੋ।
ਤੁਸੀਂ ਪਹਿਲਾਂ ਕਹਿੰਦੇ ਸੀ ਅਸੀਂ ਤਾਂ ਫੜੀ ਵਾਲੇ ਨੂੰ ਵੀ ਐਮਐਲਏ ਮੰਤਰੀ ਬਣਾ ਦਿੰਦੇ, ਹੁਣ ਕਿਉਂ ਨਹੀਂ ਦਿੱਤੀ ਉਹਨਾਂ ਨੂੰ ਟਿਕਟਾਂ ਜਿਹੜੇ ਤੁਹਾਡੇ ਪਿੱਛੇ ਲੱਗੇ ਹੋਏ ਸੀ? ਇਹਨਾਂ ਦੀਆਂ ਇਹ ਕਹਿੰਦੇ ਸੀ ਅਸੀਂ ਕਿਸੇ ਨਾਲ ਅਲਾਇੰਸ ਨਹੀਂ ਕਰਦੇ, ਹੁਣ ਕਾਂਗਰਸ ਨਾਲ ਵੀ ਕੀਤਾ ਹੋਇਆ, ਇਹ ਇੰਡੀਆ ਅਲਾਇੰਸ ਵਿੱਚ ਵੀ ਹੈਗੇ। ਇਹ ਕਹਿੰਦੇ ਸੀ ਅਸੀਂ ਬਾਹਰੋਂ ਬੰਦਾ ਨਹੀਂ ਲਿਆਉਂਦੇ, ਇਹ ਕਹਿੰਦੇ ਸੀ ਅਸੀਂ VIP ਕਲਚਰ ਖਤਮ ਕਰ ਦਾਂਗੇ, ਇਹ ਕਹਿੰਦੇ ਜੀ ਅਸੀਂ ਕਰਪਸ਼ਨ ਨਹੀਂ ਕਰਾਂਗੇ। ਇੱਥੇ ਦੁਨੀਆ ਭਰ ਦੀ ਕਰਪਸ਼ਨ ਹੋ ਰਹੀ, ਦੁਨੀਆ ਭਰ ਦੇ ਨਸ਼ੇ ਵਿਕ ਰਹੇ। ਕਿਹੜੀ ਆਈਡੀਓਲੋਜੀ ਪਰ ਭਗਵੰਤ ਮਾਨ ਖੜਾ ਹੈ? ਕਰ ਕਿਆ ਰਿਹਾ ਹੈ? ਮੈਂ ਪਹਿਲਾਂ ਕਿਹਾ ਸੀ ਸ਼ਰਾਬੀ ਨੂੰ ਤਾਂ ਕੋਈ ਨਿਆਣਾ ਨਹੀਂ ਫੜਾਉਂਦਾ, ਆਪਾਂ ਪੰਜਾਬ ਸਾਂਭੀ ਜਾਂਦੇ ਹਾਂ। ਤੇ ਅੱਜ ਪੰਜਾਬ ਦਾ ਇੰਨਾ ਬੜਾ ਨੁਕਸਾਨ ਹੋ ਗਿਆ, ਪਿਛਲੇ 2 ਸਾਲ ਕਾਲੇ ਅੱਖਰਾਂ 'ਚ ਲਿਖਣ ਵਾਲੇ ਸਾਲ ਬਣ ਗਏ ਆ। ਤੇ ਜੇ ਇਹ ਹੋਰ ਥੋੜੀ ਦੇਰ ਰਹਿ ਗਏ ਤਾਂ ਇਹ ਪੰਜਾਬ ਨੂੰ ਬਿਲਕੁਲ ਮਲੀਆ ਮੇਟ ਕਰ ਦੇਣਗੇ। ਮੈਂ ਇਹ ਦੱਸ ਰਿਹਾ ਤੁਹਾਨੂੰ ਕਿ ਆਹ 4 ਤਰੀਕ ਲੰਘਣੀ ਹੈ ਜੀ, 2 ਮਹੀਨੇ ਦੇ ਵਿੱਚ ਵਿੱਚ ਇਹ ਜਿਹੜੀ ਸਰਕਾਰ ਹੈ ਚਲਦੀ ਹੋ ਜਾਣੀ ਹੈ, ਗਿਰ ਜਾਣੀ ਹੈ। ਪੰਜਾਬ ਦੇ ਪੁੱਤਾਂ ਦੇ ਉੱਪਰ NSA ਲੱਗ ਗਈ, ਪੰਜਾਬ ਦੇ ਪੁੱਤਾਂ ਨੂੰ ਡਿਬਰੂਗੜ੍ਹ ਦੇ ਵਿੱਚ ਭੇਜ ਦਿੱਤਾ ਗਿਆ, ਜੇਲ੍ਹਾਂ ਭਰ ਦਿੱਤੀਆਂ ਗਈਆਂ ਲਗਾਤਾਰ। ਮਾਹੌਲ ਫਿਰ ਉਹੀ 84 ਤੋਂ ਲੈ ਕੇ 95 ਤੱਕ ਦਾ ਜੋ ਦੌਰ ਪੰਜਾਬ ਨੇ ਦੇਖਿਆ ਉਹ ਸਾਹਮਣੇ ਹੂਬਹੂ ਖੜਾ ਕਰ ਦਿੱਤਾ। ਇਹ ਉਸ ਮਾਹੌਲ ਦੇ ਵਿੱਚੋਂ ਕਿਵੇਂ ਗੁਜ਼ਰੇ? ਪੰਜਾਬ ਦੇ ਲੋਕ ਸੱਚੀ ਮੁੱਚੀ ਇਹਨਾਂ ਨੂੰ ਸੱਚੇ ਸਮਝ ਕੇ ਗੱਲਾਂ ਵਿੱਚ ਆ ਗਏ। ਇਹਨਾਂ ਨੇ ਲੋਕਾਂ ਨੂੰ ਬੜਾ ਭਾਰੀ ਧੋਖਾ ਦਿੱਤਾ ਹੈ। ਕਿਸਾਨੀ ਨੂੰ ਇਹ ਕਹਿੰਦਾ ਜੀ ਮੈਂ ਕਿਸਾਨ ਦਾ ਪੁੱਤ ਹੈ, ਤੁਸੀਂ ਮੈਨੂੰ ਜਿਤਾਓ। ਜਿੰਨਾ ਕਿਸਾਨੀ ਦਾ ਨੁਕਸਾਨ ਭਗਵੰਤ ਮਾਨ ਨੇ ਕੀਤਾ ਕਦੇ ਕਿਸੇ ਨੇ ਨਹੀਂ ਕੀਤਾ। 12,000 ਮੁਆਵਜ਼ਾ ਹੁੰਦਾ ਸੀ, ਮੈਂ 2-3 ਮਹੀਨੇ ਮੁੱਖ ਮੰਤਰੀ ਰਿਹਾ, 17,000 ਕਰਕੇ 17,000 ਦਾ ਜਿੰਨਾ ਨਰਮਾ ਮਾਲ ਵਿੱਚ ਖਰਾਬ ਹੋਇਆ ਸੀ ਸਭ ਨੂੰ ਮੁਆਵਜ਼ਾ 17,000 ਪਲੱਸ 10% ਉਹਨਾਂ ਦੇ ਚੋਗਿਆਂ ਨੂੰ ਲੇਬਰ ਨੂੰ ਵੀ ਦਿੱਤਾ। ਤੇ ਇਸ ਬੰਦੇ ਨੇ ਕਿਹਾ ਸੀ ਮੈਂ ਮੁਰਗੀਆਂ ਦੇ ਵੀ ਦੇਵਾਂਗਾ, ਆਂਡਿਆਂ ਦੇ ਵੀ ਦੇਵਾਂਗਾ। 5 ਰੁਪਏ ਕਿਸੇ ਦੇ ਹੱਥ ਤੇ ਮੁਆਵਜ਼ਾ ਨਹੀਂ ਰੱਖਿਆ। ਮੁਆਵਜ਼ਾ 17,000 ਤੋਂ ਘਟਾ ਕੇ 6700 ਕਰਤਾ। ਕਿਸਾਨਾਂ ਦੀ ਉਹ ਕਟਾਈ ਕੀਤੀ ਹੈ ਇਹਨੇ। ਹਰਿਆਣੇ 'ਚੋਂ ਆ ਕੇ ਇੱਧਰ ਗੋਲੀਆਂ ਚਲਾਈਆਂ, ਸਾਡੇ ਕਿਸਾਨ ਮਾਰਿਆ ਗਿਆ, ਸਾਡੇ ਉੱਥੇ ਨੌਜਵਾਨ ਔਰ ਕਿਸਾਨ ਫੱਟੜ ਹੋਏ, ਕਿਸੇ ਤੇ ਇਹਨੇ ਕੋਈ ਕਾਰਵਾਈ ਨਹੀਂ ਕੀਤੀ। ਸਿੱਖੀ ਦੇ ਖਿਲਾਫ ਇਹ ਕਹਿੰਦਾ ਸੀ ਮੈਂ ਸਿੱਖ ਹਾਂ। ਇਹਨੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਗ੍ਰੰਥੀ ਦੱਸਿਆ। ਇਹਨੇ SGPC ਦਾ ਐਕਟ ਅਮੈਂਡ ਕੀਤਾ ਜਿਹੜਾ ਅੱਜ ਤੱਕ ਨਾ ਕਾਂਗਰਸ ਕਰ ਸਕੀ, ਨਾ BJP ਕਰ ਸਕੀ, ਨਾ ਅੰਗਰੇਜ਼ ਕਰ ਸਕੇ। ਔਰ ਇਹ ਸੰਧੀ ਸੀ ਕਿ SGPC ਦਾ ਜਿਹੜਾ 1925 ਦਾ ਸਿੱਖ ਐਕਟ ਹੈ ਉਹਨੂੰ ਤੁਸੀਂ ਅਮੈਂਡ ਨਹੀਂ ਕਰ ਸਕਦੇ ਬਿਨਾਂ ਕੌਨਫੀਡੈਂਸ ਲਏ ਵੇ SGPC ਨੂੰ ਜਾਂ ਸਿੱਖ ਕੌਮ ਨੂੰ। ਇਸ ਨੇ ਲੋਕਾਂ ਦੇ ਨਾਲ ਗਰਦਾਰੀ ਕੀਤੀ, ਸਿੱਖਾਂ ਦੇ ਨਾਲ। ਸਿੱਖਾਂ ਦੇ ਕਾਨੂੰਨ ਨੂੰ ਇਹਨੇ ਅਮੈਂਡ ਕੀਤਾ। ਅਜਿਹੇ ਬੰਦੇ ਨੂੰ ਕਿਆ ਰਗੜ ਕੇ ਫੋੜੇ ਪਰ ਲਾਣਾ? ਕਿੱਧਰ ਦਾ ਇਹ ਸਿੱਖ ਹੈ, ਕਿੱਧਰ ਦਾ ਇਹ ਕਿਸਾਨ ਹੈ? ਇਹ ਦੁਸ਼ਮਣ ਹੈ ਇਹਨਾਂ ਜਮਾਤਾਂ ਦਾ। ਇਸ ਬੰਦੇ ਦਾ ਕਿਆ ਦੀਨ ਧਨ ਮੈਂ ਮੈਨੂੰ ਨਹੀਂ ਪਤਾ, ਲੇਕਿਨ ਇਹ ਸਿੱਖ ਨਹੀਂ ਹੈ, ਇਹ ਕਿਸਾਨ ਨਹੀਂ ਹੈ, ਇਹ ਪੰਜਾਬ ਵਿਰੋਧੀ ਬੰਦਾ ਹੈ। ਤੁਸੀਂ ਕਹਿ ਰਹੇ ਹੋ ਕਿ ਸਿੱਖ ਨਹੀਂ, ਕਿਸਾਨ ਨਹੀਂ, ਪਰ ਮੁੱਖ ਮੰਤਰੀ ਸਾਹਿਬ ਤਾਂ ਇਹ ਕਹਿੰਦੇ ਕਿ ਅਸੀਂ ਰਾਤ ਨੂੰ 2-2 ਵਜੇ ਤੱਕ ਮੀਟਿੰਗਾਂ ਕਰਵਾਉਂਦੇ ਰਹੇ ਹਾਂ ਕਿਸਾਨਾਂ ਦੀਆਂ। ਅੱਜ ਤੱਕ ਕਿਹੜਾ ਮੁੱਖ ਮੰਤਰੀ ਜਿਹੜਾ ਰਾਤ ਨੂੰ 2-2 ਵਜੇ ਤੱਕ ਉੱਠਦਾ ਰਿਹਾ? ਹਾਲਾਂਕਿ ਅਸੀਂ ਤੁਹਾਨੂੰ ਦੇਖਦੇ ਰਹੇ ਹਾਂ, ਤੁਸੀਂ ਚੱਲਦੇ ਫਿਰਦੇ ਰਹੇ ਹੋਗੇ। ਉਹ ਕਹਿੰਦਾ ਜੀ ਮੈਂ ਵਕੀਲ ਬਣਿਆ, ਇਹੀ ਕਹਿੰਦਾ ਕਿਸਾਨਾਂ ਦਾ। ਇਹੋ ਜਿਹੇ ਮਾੜੇ ਵਕੀਲ ਤੇ ਕਿਆ ਕਰਾਉਣਾ ਹੈ ਜਿਹੜਾ ਸਾਰੇ ਕੇਸ ਹਾਰ ਜਾਵੇ? ਉਹ ਇਹੋ ਜਿਹੇ ਵਕੀਲ ਨੂੰ ਕਰਨਾ ਚਾਹੀਦਾ ਹੈ। ਅਜਿਹੇ ਮੀਡੀਏਟਰ, ਇਹੋ ਜਿਹੇ ਲੀਡਰ ਤੋਂ ਕਿਆ ਕਰਾਉਣਾ ਜਿਹੜਾ ਆਪਣੇ ਬੰਦਿਆਂ ਪਰ ਤਾਂ ਚਲਵਾਵੇ ਗੋਲੀਆਂ, ਉਹਨਾਂ ਨੂੰ ਕਰੇ ਫੱਟੜ, ਉਹਨਾਂ ਪਰ ਅਥਰੂ ਗੈਸ ਚੱਲੇ ਤੇ ਦੂਜਿਆਂ ਤੇ ਕੋਈ ਕਾਰਵਾਈ ਨਾ ਬਾਈ ਨਾ ਕਰੇ। ਜਿਹੜਾ ਜਲੰਧਰ ਸੀਟ ਆ ਇਸ ਨੂੰ ਕਾਫੀ ਹੌਟ ਸੀਟ ਮੰਨਿਆ ਗਿਆ। ਜਦੋਂ ਬਾਈ ਇਲੈਕਸ਼ਨ ਹੋਈ ਉਦੋਂ ਚੌਧਰੀ ਪਰਿਵਾਰ ਤੁਹਾਡੇ ਨਾਲ ਹਿੱਕ ਠੋਕ ਕੇ ਖੜਾ ਸੀ, ਚੌਧਰੀ ਪਰਿਵਾਰ ਨੂੰ ਟਿਕਟ ਦਿੱਤੀ ਗਈ। ਇਸ ਵਾਰ ਜਿਹੜਾ ਕਿ ਉਹ ਵੀ ਬਦਲ ਚੁੱਕੇ ਨੇ। ਇਹ ਚੌਧਰੀ ਪਰਿਵਾਰ ਦੇ ਨਾਲ ਮੈਂ ਖੜਾ ਸੀ ਹਿੱਕ ਠੋਕ ਕੇ ਜਦੋਂ ਉਹਨਾਂ ਨੂੰ ਟਿਕਟ ਮਿਲੀ। ਮੌਕੇ ਦੀ ਸਰਕਾਰ ਨੂੰ ਕਿਵੇਂ ਦੇਖਦੇ ਹੋ? ਜਿਹੜੇ ਵੱਡੇ ਵੱਡੇ ਵਾਅਦੇ ਗਰੰਟੀਆਂ ਦੇ ਕੇ ਸਰਕਾਰ ਆਈ, ਉਹ ਗਰੰਟੀਆਂ ਦੇ ਵਿੱਚੋਂ ਕਿੰਨੀਆਂ ਗਰੰਟੀਆਂ ਪੂਰੀਆਂ ਹੋਈਆਂ? ਕਿਉਂਕਿ ਤੁਸੀਂ ਇੱਕ ਚੋਣ ਕੰਪੇਨ ਕਰ ਰਹੇ ਹੋ, ਲੋਕਾਂ ਦੇ ਵਿੱਚ ਵਿਚਰਦੇ ਹੋ। 26 ਜਨਵਰੀ ਦਾ ਤੇ 15 ਅਗਸਤ ਦਾ ਇੱਕ ਐਸਾ ਦਿਨ ਹੁੰਦਾ ਸੰਵਿਧਾਨ ਦਾ ਜਦੋਂ ਮੁੱਖ ਮੰਤਰੀ ਸਟੇਜ ਤੇ ਖੜ ਕੇ ਆਪਣੀਆਂ ਸਰਕਾਰ ਦੀਆਂ ਉਪਲਬਧੀਆਂ ਗਿਣਾਉਂਦਾ ਹੈ। ਪਰ ਮੁੱਖ ਮੰਤਰੀ ਕੋਲ ਕੋਈ ਸਰਕਾਰ ਦੀ ਉਪਲਬਧੀ ਗਿਣਾਉਣ ਨੂੰ ਹੈ ਹੀ ਨਹੀਂ ਸੀ, ਉਹ ਆਪਣੀ ਉਪਲਬਧੀ ਗਿਣਾਉਣ ਲੱਗ ਗਿਆ। ਕਹਿੰਦਾ ਜੀ ਮੇਰੇ ਖੁਸ਼ੀ ਆਉਣ ਵਾਲੀ ਹੈ। ਉਹ ਯਾਰ ਤੂੰ ਸਰਕਾਰ ਦੀ ਗੱਲ ਕਰ। ਥੋੜੇ ਦਿਨਾਂ ਬਾਅਦ ਉਹਦੇ ਬੱਚਾ ਹੋਇਆ ਤਾਂ ਮੈਨੂੰ ਪੱਤਰਕਾਰ ਕਹਿੰਦੇ ਬਈ ਜੀ ਇਹਨਾਂ ਦੇ ਬੱਚਾ ਹੋਇਆ, ਤੁਹਾਡਾ ਕਿਆ ਕਹਿਣਾ?
ਮੈਂ ਕਿਹਾ ਜੀ ਉਹਨਾਂ ਨੇ ਐਲਾਨ ਕੀਤਾ ਸੀ ਕਿ ਬੱਚਾ ਹੋਣਾ ਹੈ ਤੇ ਅੱਜ ਬੱਚਾ ਹੋਇਆ ਹੈ। ਮੈਂ ਉਹਨਾਂ ਨੂੰ ਵਧਾਈ ਦਿੰਦਾ, ਪਰ 2 ਸਾਲ ਤੇ ਪਹਿਲੇ ਹੀ ਐਲਾਨ ਹੈ ਜਿਹੜਾ ਉਹਨਾਂ ਦਾ ਪੂਰਾ ਹੋਇਆ, ਹੋਰ ਤਾਂ ਕੁਝ ਕੀਤਾ ਨਹੀਂ। ਫਿਰ ਤੁਸੀਂ ਕਹਿੰਦੇ ਹੋ ਕਿ ਆਮ ਆਦਮੀ ਨੇ ਕੀ ਕੀਤਾ? ਇਹਨਾਂ ਨੇ 2 ਸਾਲ ਦੇ ਵਿੱਚ ਨੁਕਸਾਨ ਕੀਤਾ ਪੰਜਾਬ ਦਾ। 80,000 ਕਰੋੜ ਕਰਜ਼ਾ ਲੈ ਲਿਆ, 1 ਰੁਪਈਆ ਥੱਲੇ ਕਿਤੇ ਲੱਗਿਆ ਵਾ ਨਹੀਂ ਲੱਗਦਾ। ਇਸ ਕਰਕੇ ਇਹਨਾਂ ਨੇ ਸਾਡੇ ਪੈਸੇ ਜਹਾਜ਼ਾਂ ਦੇ ਧੂਏ 'ਚ ਰੋਲਤੇ। ਇਹਨਾਂ ਨੇ ਆਮ ਆਦਮੀ ਪਾਰਟੀ ਦੀ ਮਸ਼ਹੂਰੀਆਂ ਕਰਨ ਵਾਸਤੇ ਸਾਡਾ ਪੈਸਾ ਖਤਮ ਕਰਤਾ। ਇਹ ਲੋਕ ਕਿਸੇ ਤਰ੍ਹਾਂ ਵੀ ਪੰਜਾਬ ਦੇ ਪ੍ਰਸ਼ਾਸਕ ਰਾਜੇ ਜਾਂ ਮੁੱਖ ਮੰਤਰੀ ਰਹਿਣ ਦੇ ਕਾਬਿਲ ਨਹੀਂ ਹੈ। ਜਿਹੜੀ ਕਹਿੰਦੇ ਸੀ ਖੜਾਂਗੇ ਨਾ ਤੇਰੇ ਛੱਡ ਕੇ ਮੈਦਾਨ ਭੱਜ ਗਏ, ਤੁਸੀਂ ਵੀ ਪਿਛਲੀ ਇੰਟਰਵਿਊ ਦੇ ਵਿੱਚ ਇੱਕ ਜ਼ਿਕਰ ਕੀਤਾ, ਉਹ ਕਿਹੜੇ ਬੰਦੇ ਸੀ ਜਿਹੜੇ ਮੈਦਾਨ ਛੱਡ ਕੇ ਭੱਜ ਗਏ ਸੀ? ਮੌਸਮ ਵਾਂਗੂ ਬਦਲ ਗਏ, ਅਸੀਂ ਰੁੱਖਾਂ ਵਾਂਗੂ ਖੜੇ ਰਹੇ। ਲੋਕ ਉਸੇ ਤਰ੍ਹਾਂ ਖੜੇ ਆ ਰੁੱਖਾਂ ਵਾਂਗੂ, ਲੋਕ ਪਾਰਟੀ ਦੀ ਮਦਦ ਕਰ ਰਹੇ ਆ। ਜਿਵੇਂ ਪੰਜਾਬ ਦੇ ਮੌਸਮ ਬਦਲ ਰਹੇ ਨੇ, ਉਵੇਂ ਜ਼ਿਕਰੀ ਸਿਆਸਤਦਾਨ ਵੀ ਬਦਲ ਰਹੇ ਨੇ। ਤੁਹਾਡੇ ਅਜ਼ੀਜ਼ ਰਹੇ ਦਲਵੀਰ ਸਿੰਘ ਗੋਲਡੀ, ਉਹ ਵੀ ਆਮ ਆਦਮੀ ਪਾਰਟੀ ਚਲੇ ਗਏ। ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਦੇ ਵੱਲੋਂ ਕੱਲ ਇੱਕ ਕੰਪੇਨ ਕਰੀ ਜਾ ਰਹੀ ਸੀ, ਕਹਿ ਰਹੇ ਸੀ ਕਿ ਦੂਜੀਆਂ ਪਾਰਟੀਆਂ ਨੂੰ ਲੀਡਰ ਹੀ ਨਹੀਂ ਮਿਲ ਰਹੇ, ਉਹ ਸਾਡੇ ਤੋਂ ਮੰਗ ਰਹੇ ਨੇ ਲੀਡਰ। ਕਹਿੰਦੇ ਛੱਜ ਤਾਂ ਬੋਲੇ, ਛਾਨਣੇ ਵੀ ਬੋਲੇ। ਤੁਸੀਂ ਦੱਸੋ, ਇੱਥੇ ਬਾਈ ਇਲੈਕਸ਼ਨ ਆਈ, ਇਹਨਾਂ ਨੂੰ ਬੰਦਾ ਨਹੀਂ ਮਿਲਿਆ, ਇਹਨਾਂ ਨੇ ਕਾਂਗਰਸ ਚੋਂ ਰਿੰਕੂ ਲਿਆ। ਉਸ ਤੋਂ ਬਾਅਦ ਹੁਣ ਫੇਰ ਰਿੰਕੂ ਇਹਨਾਂ ਨੂੰ ਛੱਡ ਕੇ ਚਲੇ ਗਿਆ, ਫੇਰ ਬੰਦਾ ਨਹੀਂ ਮਿਲਿਆ, ਇਹਨਾਂ ਨੇ ਅਕਾਲੀਆਂ ਤੋਂ ਰਿੰਕੂ ਲਿਆ। ਮੈਂ ਪਹਿਲਾਂ ਕਿਹਾ ਸੀ ਸ਼ਰਾਬੀ ਨੂੰ ਤਾਂ ਕੋਈ ਨਿਆਣਾ ਨਹੀਂ ਫੜਾਉਂਦਾ, ਆਪਾਂ ਪੰਜਾਬ ਸਾਂਭੀ ਜਾਂਦੇ ਆ। ਤੇ ਅੱਜ ਪੰਜਾਬ ਦਾ ਇੰਨਾ ਬੜਾ ਨੁਕਸਾਨ ਹੋ ਗਿਆ। ਪਿਛਲੇ 2 ਸਾਲ ਕਾਲੇ ਅੱਖਰਾਂ 'ਚ ਲਿਖਣ ਵਾਲੇ ਸਾਲ ਬਣ ਗਏ ਆ, ਤੇ ਜੇ ਇਹ ਹੋਰ ਥੋੜੀ ਦੇਰ ਰਹਿ ਗਏ ਤਾਂ ਇਹ ਪੰਜਾਬ ਨੂੰ ਬਿਲਕੁਲ ਮੜੀਆ ਮੀਟ ਕਰ ਦੇਣਗੇ। ਇਹਨਾਂ ਨੇ ਲੋਕਾਂ ਨੂੰ ਬੜਾ ਭਾਰੀ ਧੋਖਾ ਦਿੱਤਾ ਹੈ। ਕਿਸਾਨੀ ਨੂੰ ਇਹ ਕਹਿੰਦਾ ਜੀ ਮੈਂ ਕਿਸਾਨ ਦਾ ਪੁੱਤਰ, ਤੁਸੀਂ ਮੈਨੂੰ ਜਿਤਾਓ। ਜਿੰਨਾ ਕਿਸਾਨੀ ਦਾ ਨੁਕਸਾਨ ਭਗਵੰਤ ਮਾਨ ਨੇ ਕੀਤਾ, ਕਦੇ ਕਿਸੇ ਨੇ ਨਹੀਂ ਕੀਤਾ। ਤੇ ਇਸ ਬੰਦੇ ਨੇ ਕਿਹਾ ਸੀ ਮੈਂ ਮੁਰਗੀਆਂ ਦੇ ਵੀ ਦੇਵਾਂਗਾ, ਆਂਡਿਆਂ ਦੇ ਵੀ ਦੇਵਾਂਗਾ। 5 ਰੁਪਏ ਕਿਸੇ ਦੇ ਹੱਥ ਦੇ ਮੁਆਵਜ਼ਾ ਨਹੀਂ ਰੱਖਿਆ। ਮੁਆਵਜ਼ਾ 17,000 ਤੋਂ ਘਟਾ ਕੇ 6700 ਕਰਤਾ। ਸਿੱਖੀ ਦੇ ਖਿਲਾਫ ਇਹ ਕਹਿੰਦਾ ਸੀ ਮੈਂ ਸਿੱਖ ਹਾਂ। ਇਹਨੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਗ੍ਰੰਥੀ ਦੱਸਿਆ। ਸਿੱਖਾਂ ਦੇ ਕਾਨੂੰਨ ਨੂੰ ਇਹਨੇ ਅਮੈਂਡ ਕੀਤਾ। ਅਜਿਹੇ ਬੰਦੇ ਨੂੰ ਕਿਆ ਰਗੜ ਕੇ ਫੋੜੇ ਪਰ ਲਾਣਾ? ਕਿੱਧਰ ਦਾ ਇਹ ਸਿੱਖ ਹੈ? ਸਿਰ ਤੇ ਤਾਜ ਵੇਖਣ ਨੂੰ ਜਵਾਨਾ ਰੁਕ ਗਿਆ ਏ, ਫਿਰ ਉਹੀ ਪਰਵਾਜ਼ ਵੇਖਣ ਨੂੰ। ਤਾਂ ਵਾਕਈ ਜਿਹੜਾ ਕਿ ਜਵਾਨਾ ਇੱਕ ਸਮੇਂ ਦੇ ਲਈ ਰੁਕ ਗਿਆ ਸੀ ਕਿ ਸਰਦਾਰ ਚਰਨਜੀਤ ਸਿੰਘ ਚੰਨੀ ਜਿਹੜੇ ਕਿ ਸਾਬਕਾ ਮੁੱਖ ਮੰਤਰੀ ਨੇ, ਫਿਰ ਕਦੋਂ ਲੋਕਾਂ ਦੇ ਵਿੱਚ ਵਿਚਰਨਗੇ, ਕਦੋਂ ਜਿਹੜਾ ਕਿ ਸਾਡੇ ਮੁੱਦਿਆਂ ਦੀ ਗੱਲ ਕਰਨਗੇ। ਤਾਂ ਸਾਡੇ ਨਾਲ ਅੱਜ ਸਾਬਕਾ ਸੀਐਮ ਮੌਜੂਦ ਨੇ। ਚੰਨੀ ਸਾਹਿਬ ਬਹੁਤ ਸਵਾਗਤ ਆ। ਵਾਹਿਗੁਰੂ ਜੀ ਕਾ ਖਾਲਸਾ। ਧੰਨਵਾਦ। ਜਿਵੇਂ ਮੈਂ ਸ਼ੁਰੂਆਤ ਦੇ ਵਿੱਚ ਕਿਹਾ ਕਿ ਕਲੇਜੇ ਤੀਰ ਵੇਖਣ ਨੂੰ, ਸਿਰ ਤੇ ਤਾਜ ਵੇਖਣ ਨੂੰ ਜਵਾਨਾ ਰੁਕ ਗਿਆ ਏ, ਫਿਰ ਉਹੀ ਪਰਵਾਜ਼ ਵੇਖਣ ਨੂੰ। ਵਾਕਈ ਜਵਾਨਾ ਰੁਕ ਗਿਆ ਸੀ ਇੱਕ ਸਮੇਂ ਦੇ ਲਈ। ਪਰਮਾਤਮਾ ਦੀ ਮੌਜ ਹੁੰਦੀ ਹੈ, ਉਹ ਜਿੱਥੇ ਰੱਖਦਾ ਉੱਥੇ ਬੰਦੇ ਨੂੰ ਰਹਿਣਾ ਚਾਹੀਦਾ। ਤਾਂ ਇੱਕ ਵਾਰ ਜ਼ਰੂਰ ਹਾਰ ਦੇ ਕਾਰਨ ਔਰ ਕੰਮ ਨਹੀਂ ਸੀ ਲੋਕਾਂ ਵਾਸਤੇ, ਲੇਕਿਨ ਮੈਂ ਫਿਰ ਵੀ ਲੋਕਾਂ 'ਚ ਵਿਚਰਦਾ ਰਿਹਾ। ਤੇ ਅੱਜ ਫਿਰ ਮੌਕਾ ਲੋਕ ਔਰ ਪਰਮਾਤਮਾ ਵੱਲੋਂ ਦਿੱਤਾ ਜਾ ਰਿਹਾ। ਤੇ ਇਲੈਕਸ਼ਨ ਦਾ ਟਿਕਟ ਮਿਲਿਆ, ਜਲੰਧਰ ਵਿੱਚ ਆਇਆ। ਵੱਡਾ ਉਤਸ਼ਾਹ ਜਿਹੜਾ ਹੈ ਲੋਕਾਂ ਦਾ ਦੇਖਣ ਨੂੰ ਮਿਲ ਰਿਹਾ ਇੱਥੇ। ਤੇ ਲੋਕ ਆਪ ਉਮੜ ਕੇ ਮੀਟਿੰਗਾਂ ਕਰਾ ਰਹੇ। ਮੇਰੀ ਇਲੈਕਸ਼ਨ ਲੋਕ ਹੀ ਚਲਾ ਰਹੇ ਆ, ਮੈਂ ਨਹੀਂ ਚਲਾ ਰਿਹਾ। ਤੇ ਵੱਡੇ ਪੱਧਰ ਤੇ ਮੈਨੂੰ ਰੁਝਾਨ ਦਿਖ ਰਿਹਾ। ਚੰਨੀ ਸਾਹਿਬ, ਜਿਹੜਾ ਜਲੰਧਰ ਸੀਟ ਆ, ਇਸ ਨੂੰ ਕਾਫੀ ਹੌਟ ਸੀਟ ਮੰਨਿਆ ਗਿਆ। ਜਦੋਂ ਬਾਈ ਇਲੈਕਸ਼ਨ ਹੋਈ ਉਦੋਂ ਚੌਧਰੀ ਪਰਿਵਾਰ ਤੁਹਾਡੇ ਨਾਲ ਹਿੱਕ ਠੋਕ ਕੇ ਖੜਾ ਸੀ। ਚੌਧਰੀ ਪਰਿਵਾਰ ਨੂੰ ਟਿਕਟ ਦਿੱਤੀ ਗਈ। ਇਸ ਵਾਰ ਜਿਹੜਾ ਕਿ ਉਹ ਵੀ ਬਦਲ ਚੁੱਕੇ ਨੇ। ਇਹ ਚੌਧਰੀ ਪਰਿਵਾਰ ਦੇ ਨਾਲ ਮੈਂ ਖੜਾ ਸੀ ਇੱਕ ਠੋਕ ਕੇ। ਜਦੋਂ ਉਹਨਾਂ ਨੂੰ ਟਿਕਟ ਮਿਲੀ ਤਾਂ ਉਹਨਾਂ ਨੇ ਮੈਨੂੰ ਕਿਹਾ ਸੀ ਕਿ ਅਸੀਂ ਤੁਹਾਡੇ ਘਰ ਆਉਣਾ ਹੈ ਤੁਹਾਨੂੰ ਕਹਿਣ ਵਾਸਤੇ। ਮੈਂ ਕਿਹਾ ਵੀ ਤੁਹਾਨੂੰ ਆਉਣ ਦੀ ਕੀ ਲੋੜ ਹੈ, ਤੁਹਾਨੂੰ ਪਾਰਟੀ ਨੇ ਟਿਕਟ ਦੇ ਦਿੱਤੀ, ਮੈਂ ਆ ਰਿਹਾ। ਤੇ ਮੈਂ ਇੱਥੇ ਆ ਕੇ ਉਹਨਾਂ ਦੀ ਪੂਰੀ ਮਦਦ ਕੀਤੀ। ਲੇਕਿਨ ਉਹ ਕਿਸੇ ਮੈਨੂੰ ਇਹ ਲੱਗਦਾ ਕਿ ਉਹ ਸਿਰਫ ਇੰਨਾ ਹੀ ਚਾਹੁੰਦੇ ਕਿ ਉਹਨਾਂ ਦੇ ਪਰਿਵਾਰ ਵਿੱਚ ਹੀ ਸਭ ਕੁਝ ਰਹੇ। ਉਹਨਾਂ ਦੇ ਪਰਿਵਾਰ 'ਚ ਇੱਕ MLA ਹੈਗਾ ਤੇ MP ਵੀ ਪਹਿਲਾਂ ਰਿਹਾ ਤੇ ਹੁਣ ਮਾਤਾ ਜੀ ਬਜ਼ੁਰਗ ਵੀ ਹੋ ਗਏ ਆ। ਸੋ ਜ਼ਰੂਰੀ ਨਹੀਂ ਸੀ ਕਿ ਉਹਨਾਂ ਨੂੰ ਟਿਕਟ ਮਿਲਦਾ। ਉਹਨਾਂ ਨੂੰ ਇਹ ਰੀਕਨਸਾਈਲ ਕਰਨਾ ਚਾਹੀਦਾ ਸੀ ਤੇ ਅੱਗੇ ਵਧਣਾ ਚਾਹੀਦਾ ਸੀ। ਚੰਨੀ ਸਾਹਿਬ, ਮੌਕੇ ਦੀ ਸਰਕਾਰ ਨੂੰ ਕਿਵੇਂ ਦੇਖਦੇ ਹੋ? ਜਿਹੜੇ ਵੱਡੇ ਵੱਡੇ ਵਾਅਦੇ ਗਰੰਟੀਆਂ ਦੇ ਕੇ ਸਰਕਾਰ ਆਈ, ਉਹ ਗਰੰਟੀਆਂ ਦੇ ਵਿੱਚੋਂ ਕਿੰਨੀਆਂ ਗਰੰਟੀਆਂ ਪੂਰੀਆਂ ਹੋਈਆਂ? ਕਿਉਂਕਿ ਤੁਸੀਂ ਇੱਕ ਚੋਣ ਕੰਪੇਨ ਕਰ ਰਹੇ ਹੋ, ਲੋਕਾਂ ਦੇ ਵਿੱਚ ਵਿਚਰਦੇ ਹੋ। ਪਿਛਲੀ 26 ਜਨਵਰੀ ਨੂੰ ਮੈਂ ਦੇਖਿਆ ਸੀ ਕਿ 26 ਜਨਵਰੀ ਦਾ ਤੇ 15 ਅਗਸਤ ਦਾ ਇੱਕ ਐਸਾ ਦਿਨ ਹੁੰਦਾ ਸੰਵਿਧਾਨ ਦਾ, ਜਦੋਂ ਮੁੱਖ ਮੰਤਰੀ ਸਟੇਜ ਤੇ ਖੜ ਕੇ ਆਪਣੀਆਂ ਸਰਕਾਰ ਦੀਆਂ ਉਪਲਬਧੀਆਂ ਗਣਾਉਂਦਾ।
ਪਰ ਮੁੱਖ ਮੰਤਰੀ ਕੋਲ ਕੋਈ ਸਰਕਾਰ ਦੀ ਉਪਲਬਧੀ ਗਿਣਾਉਣ ਨੂੰ ਹੈ ਹੀ ਨਹੀਂ ਸੀ। ਉਹ ਆਪਣੀ ਉਪਲਬਧੀ ਗਿਣਾਉਣ ਲੱਗ ਗਿਆ, ਕਹਿੰਦਾ ਜੀ ਮੇਰੇ ਖੁਸ਼ੀ ਆਉਣ ਵਾਲੀ ਹੈ। ਉਹ ਯਾਰ ਤੂੰ ਸਰਕਾਰ ਦੀ ਗੱਲ ਕਰ। ਥੋੜੇ ਦਿਨਾਂ ਬਾਅਦ ਉਹਦੇ ਬੱਚਾ ਹੋਇਆ ਤਾਂ ਮੈਨੂੰ ਪੱਤਰਕਾਰ ਕਹਿੰਦੇ ਬਈ ਜੀ ਉਹਨਾਂ ਦੇ ਬੱਚਾ ਹੋਇਆ, ਤੁਹਾਡਾ ਕੀ ਕਹਿਣਾ? ਮੈਂ ਕਿਹਾ ਜੀ ਉਹਨਾਂ ਨੇ ਐਲਾਨ ਕੀਤਾ ਸੀ ਕਿ ਬੱਚਾ ਹੋਣਾ ਤੇ ਅੱਜ ਬੱਚਾ ਹੋਇਆ, ਮੈਂ ਉਹਨਾਂ ਨੂੰ ਵਧਾਈ ਦਿੰਦਾ, ਪਰ 2 ਸਾਲ 'ਚ ਪਹਿਲੇ ਹੀ ਐਲਾਨ ਹੈ ਜਿਹੜਾ ਉਹਨਾਂ ਦਾ ਪੂਰਾ ਹੋਇਆ, ਹੋਰ ਤਾਂ ਕੁਝ ਕੀਤਾ ਨਹੀਂ। ਤੁਸੀਂ ਤਾਂ ਮੈਨੂੰ ਦੱਸੋ, ਕਿਸੇ ਪੰਚਾਇਤ ਦੇ ਹੱਥ ਤੇ 5 ਰੁਪਏ ਨਹੀਂ ਰੱਖੇ, ਕਿਸੇ ਕਾਰਪੋਰੇਸ਼ਨ ਨੂੰ ਪੈਸੇ ਨਹੀਂ ਦਿੱਤੇ, ਔਰ ਬਾਹਰ ਕਿਸ ਤਰ੍ਹਾਂ ਕੂੜਾ ਪਿਆ ਜਲੰਧਰ ਦੇ ਵਿੱਚ। ਨਸ਼ਿਆਂ ਦੀ ਇੰਨੀ ਭਰਮਾਰ ਹੋ ਗਈ ਹੈ, ਇਹ ਕਹਿੰਦੇ ਸੀ ਅਸੀਂ ਇਨਕਲਾਬੀ ਹੈ, ਨਸ਼ਾ ਖਤਮ ਕਰ ਦਾਂਗੇ। ਇੱਥੇ ਜਲੰਧਰ ਦੇ ਵਿੱਚ ਸਭ ਤੋਂ ਬੜਾ ਇਸ਼ੂ ਹੀ ਨਸ਼ਿਆਂ ਦਾ ਹੈ। ਮਾਵਾਂ ਭੈਣਾਂ ਬੱਚੇ ਨੌਜਵਾਨ ਮੁੰਡੇ ਮੇਰੇ ਸਾਹਮਣੇ ਖੜੇ ਹੋ ਜਾਂਦੇ ਜੀ ਸਾਡਾ ਨਸ਼ਾ ਖਤਮ ਕਰੋ। ਇਸ ਤਰੀਕੇ ਦੇ ਨਾਲ ਇੱਥੇ ਇਹਨਾਂ ਦੇ ਆਪਣੇ ਲੀਡਰ ਨਸ਼ਾ ਬਕਵਾ ਰਹੇ ਹੈ, ਜਿਹਦੇ ਕਰਕੇ ਇੱਥੇ ਅਰਾਜਕਤਾ ਫੈਲੀ ਹੋਈ ਹੈ, ਲੁੱਟਾਂ ਖੋਹਾਂ ਹੋ ਰਹੀਆਂ, ਇੱਥੇ ਦੜਾ ਸੱਟਾ ਚੱਲਦਾ, ਇੱਥੇ ਲਾਟਰੀ ਦਾ ਸਿਸਟਮ ਚੱਲਦਾ। ਜਿੰਨੀਆਂ ਕੁਰੀਤੀਆਂ ਸਮਾਜ ਦੇ ਵਿੱਚ ਹੋ ਸਕਦੀਆਂ ਉਸ ਤੋਂ ਵੀ ਜ਼ਿਆਦਾ ਇੱਥੇ ਜਲੰਧਰ ਦੇ ਵਿੱਚ ਇਹਨਾਂ ਦੇ ਆਪਣੇ ਲੀਡਰਾਂ ਵੱਲੋਂ ਫੈਲਾਈਆਂ ਜਾ ਰਹੀਆਂ, ਜਿਹਦੇ ਨਾਲ ਲੋਕ ਬੜੇ ਤੰਗ ਹੈ। ਤੇ ਇਸ ਕਰਕੇ ਕਿ ਤੁਸੀਂ ਕਹਿੰਦੇ ਹੋ ਕਿ ਆਮ ਆਦਮੀ ਨੇ ਕੀ ਕੀਤਾ, ਇਹਨਾਂ ਨੇ 2 ਸਾਲ ਦੇ ਵਿੱਚ ਨੁਕਸਾਨ ਕੀਤਾ ਪੰਜਾਬ ਦਾ। 80,000 ਕਰੋੜ ਕਰਜ਼ਾ ਲੈ ਲਿਆ, 1 ਰੁਪਈਆ ਥੱਲੇ ਕਿਤੇ ਲੱਗਿਆ ਵਾ ਨਹੀਂ ਲੱਗਦਾ। ਇਸ ਕਰਕੇ ਇਹਨਾਂ ਨੇ ਸਾਡੇ ਪੈਸੇ ਜਹਾਜ਼ਾਂ ਦੇ ਧੂਏ 'ਚ ਰੋਲਤੇ। ਇਹਨਾਂ ਨੇ ਆਮ ਆਦਮੀ ਪਾਰਟੀ ਦੀ ਮਸ਼ਹੂਰੀਆਂ ਕਰਨ ਵਾਸਤੇ ਸਾਡਾ ਪੈਸਾ ਖਤਮ ਕਰਤਾ। ਇਹ ਲੋਕ ਕਿਸੇ ਤਰ੍ਹਾਂ ਵੀ ਪੰਜਾਬ ਦੇ ਪ੍ਰਸ਼ਾਸਕ ਰਾਜੇ ਜਾਂ ਮੁੱਖ ਮੰਤਰੀ ਰਹਿਣ ਦੇ ਕਾਬਿਲ ਨਹੀਂ ਹੈ। ਜਿਹੜੇ ਕਹਿੰਦੇ ਸੀ ਖੜਾਂਗੇ ਨਾ ਤੇਰੇ ਛੱਡ ਕੇ ਮੈਦਾਨ ਭੱਜ ਗਏ, ਤੁਸੀਂ ਵੀ ਪਿਛਲੀ ਇੰਟਰਵਿਊ ਦੇ ਵਿੱਚ ਇੱਕ ਜ਼ਿਕਰ ਕੀਤਾ, ਤੋ ਕਿਹੜੇ ਬੰਦੇ ਸੀ ਜਿਹੜੇ ਮੈਦਾਨ ਛੱਡ ਕੇ ਭੱਜ ਗਏ? ਨਹੀਂ, ਉਹ ਤਾਂ ਕਿਸੇ ਨੇ ਇਹਦੇ ਬਾਰੇ ਪੁੱਛਿਆ ਸੀ, ਚੌਧਰੀ ਬਾਰੇ ਜਾਂ ਸਾਡੇ ਅਸਲ ਦੇ ਵਿੱਚ 2-3 ਲੀਡਰ ਜ਼ਰੂਰ ਗਏ ਹੈ, ਵਰਕਰ ਕੋਈ ਨਹੀਂ ਖੜਾ, ਲੋਕ ਉੱਥੇ ਖੜੇ ਹੈ। ਕਹਿੰਦਾ ਉਹ ਮੌਸਮ ਵਾਂਗੂ ਬਦਲ ਗਏ, ਅਸੀਂ ਰੁੱਖਾਂ ਵਾਂਗੂ ਖੜੇ ਰਹੇ। ਲੋਕ ਉਸੇ ਤਰ੍ਹਾਂ ਖੜੇ ਹੈ ਰੁੱਖਾਂ ਵਾਂਗੂ, ਲੋਕ ਪਾਰਟੀ ਦੀ ਮਦਦ ਕਰ ਰਹੇ ਹੈ। ਕਿਸੇ ਲੋਕਾਂ ਨੇ ਸਾਬਤ ਕਰਤਾ ਕਿ ਅਸੀਂ ਤੁਹਾਨੂੰ ਲੀਡਰ ਬਣਾਉਂਦੇ ਹੋ, ਤੁਸੀਂ ਸਾਨੂੰ ਵੋਟਰ ਨਹੀਂ ਬਣਾਉਂਦੇ। ਤੇ ਲੋਕ ਨੇ ਇਹ ਵੀ ਸਾਬਤ ਕਰਤਾ ਕਿ ਜੇ ਤੁਸੀਂ ਬਦਲੋਗੇ ਤਾਂ ਅਸੀਂ ਨਹੀਂ ਬਦਲਦੇ, ਅਸੀਂ ਆਪਣੇ ਪਾਰਟੀ ਔਰ ਸਮਾਜ ਔਰ ਲੋਕਾਂ ਦੀ ਬਿਹਤਰੀ ਵਾਸਤੇ ਖੜੇ ਹਾਂ। ਜਿਵੇਂ ਪੰਜਾਬ ਦੇ ਮੌਸਮ ਬਦਲ ਰਹੇ ਨੇ, ਉਵੇਂ ਜ਼ਿਕਰੀ ਸਿਆਸਤਦਾਨ ਵੀ ਬਦਲ ਰਹੇ ਨੇ। ਤੁਹਾਡੇ ਅਜ਼ੀਜ਼ ਰਹੇ ਦਲਵੀਰ ਸਿੰਘ ਗੋਲਡੀ, ਉਹ ਵੀ ਆਮ ਆਦਮੀ ਪਾਰਟੀ 'ਚ ਚਲੇ ਗਏ। ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਦੇ ਵੱਲੋਂ ਕੱਲ੍ਹ ਇੱਕ ਕੰਪੇਨ ਕਰੀ ਜਾ ਰਹੀ ਸੀ, ਕਹਿ ਰਹੇ ਸੀ ਕਿ ਦੂਜੀਆਂ ਪਾਰਟੀਆਂ ਨੂੰ ਲੀਡਰ ਹੀ ਨਹੀਂ ਮਿਲ ਰਹੇ, ਉਹ ਸਾਡੇ ਤੋਂ ਮੰਗ ਰਹੇ ਨੇ ਲੀਡਰ। ਭਗਵੰਤ ਮਾਨ ਕਹਿ ਰਿਹਾ ਸੀ ਇਹ, ਕਹਿੰਦੇ ਛੱਜ ਤਾਂ ਬੋਲੇ, ਛਾਨਣੀ ਵੀ ਬੋਲੇ। ਤੁਸੀਂ ਦੱਸੋ, ਇੱਥੇ ਬਾਈ ਇਲੈਕਸ਼ਨ ਆਈ, ਇਹਨਾਂ ਨੂੰ ਬੰਦਾ ਨਹੀਂ ਮਿਲਿਆ, ਇਹਨਾਂ ਨੇ ਕਾਂਗਰਸ 'ਚੋਂ ਰਿੰਕੂ ਲਿਆ। ਉਸ ਤੋਂ ਬਾਅਦ ਹੁਣ ਫੇਰ ਰਿੰਕੂ ਇਹਨਾਂ ਨੂੰ ਛੱਡ ਕੇ ਚਲੇ ਗਿਆ, ਫੇਰ ਬੰਦਾ ਨਹੀਂ ਮਿਲਿਆ, ਇਹਨਾਂ ਨੇ ਅਕਾਲੀਆਂ 'ਚੋਂ ਟੀਨੂ ਲਿਆ। ਆ ਹੁਸ਼ਿਆਰਪੁਰ ਦੇ ਵਿੱਚ ਇਹ ਚੱਬੇਵਾਲ ਨੂੰ ਕਾਂਗਰਸ 'ਚੋਂ ਲਿਆ ਕੇ ਖੜਾ ਕੀਤਾ ਹੈ। ਫਤਿਹਗੜ੍ਹ ਸਾਹਿਬ ਦੇ ਵਿੱਚ ਕਾਂਗਰਸ 'ਚੋਂ ਜੀਪੀ ਨੂੰ ਜਾ ਕੇ ਖੜਾ ਕੀਤਾ ਹੈ। ਮੈਂ ਪੁੱਛਣਾ ਚਾਹੁੰਦਾ ਹਾਂ ਕਿ ਬੰਦੇ ਤਾਂ ਤੁਹਾਨੂੰ ਨਹੀਂ ਮਿਲ ਰਹੇ, ਪਰ ਮੈਂ ਇਹ ਵੀ ਪੁੱਛਣਾ ਚਾਹੁੰਦਾ ਕਿ ਜਿਹੜੇ ਇਨਕਲਾਬ ਦੇ ਨਾਅਰੇ ਥੱਲੇ ਨੌਜਵਾਨ ਆਏ ਸੀ ਤੁਹਾਡੇ ਕੋਲ, ਜਿਨ੍ਹਾਂ ਨੇ ਆਪਣੇ ਘਰ ਦਾ ਦਾਅ 'ਤੇ ਲਾਤੇ, ਜਿਨ੍ਹਾਂ ਨੇ ਆਪਣੀ ਸਾਰਾ ਕੁਝ ਦਾਅ 'ਤੇ ਲਾ ਕੇ ਪਾਰਟੀ ਨੂੰ ਇਹ ਸਮਝ ਕੇ ਤਗੜਾ ਕੀਤਾ ਕਿ ਤੁਸੀਂ ਇਨਕਲਾਬੀ ਹੋ, ਉਹਨਾਂ ਨੂੰ ਕਿਉਂ ਨਹੀਂ ਟਿਕਟ? ਕਿਉਂ ਨੌਜਵਾਨਾਂ ਨੂੰ ਤੁਸੀਂ ਬਰਗਲਾ ਕੇ ਪਿੱਛੇ ਤਾਂ ਲਾਇਆ, ਲੇਕਿਨ ਟਿਕਟਾਂ ਨਹੀਂ? ਟਿਕਟਾਂ ਤੁਸੀਂ ਫੇਰ ਬਾਹਰ ਤੋਂ ਲਿਆ ਕੇ ਦਿੰਦੇ ਹੋ। ਤੁਸੀਂ ਪਹਿਲਾਂ ਕਹਿੰਦੇ ਸੀ ਅਸੀਂ ਤਾਂ ਫੜੀ ਵਾਲੇ ਨੂੰ ਵੀ MLA ਮੰਤਰੀ ਬਣਾ ਦਿੰਦੇ, ਹੁਣ ਕਿਉਂ ਨਹੀਂ ਦਿੱਤੀ ਉਹਨਾਂ ਨੂੰ ਟਿਕਟਾਂ ਜਿਹੜੇ ਤੁਹਾਡੇ ਪਿੱਛੇ ਲੱਗੇ ਹੋਏ ਸੀ? ਇਹਨਾਂ ਦੀਆਂ ਇਹ ਕਹਿੰਦੇ ਸੀ ਅਸੀਂ ਕਿਸੇ ਨਾਲ ਅਲਾਇੰਸ ਨਹੀਂ ਕਰਦੇ, ਹੁਣ ਕਾਂਗਰਸ ਨਾਲ ਵੀ ਕੀਤਾ ਹੋਇਆ, ਇਹ ਇੰਡੀਆ ਅਲਾਇੰਸ ਵਿੱਚ ਵੀ ਹੈਗੇ। ਇਹ ਕਹਿੰਦੇ ਸੀ ਅਸੀਂ ਬਾਹਰੋਂ ਬੰਦਾ ਨਹੀਂ ਲਿਆਉਂਦੇ, ਇਹ ਕਹਿੰਦੇ ਸੀ ਅਸੀਂ VIP ਕਲਚਰ ਖਤਮ ਕਰ ਦਾਂਗੇ, ਇਹ ਕਹਿੰਦੇ ਜੀ ਅਸੀਂ ਕਰਪਸ਼ਨ ਨਹੀਂ ਕਰਾਂਗੇ। ਇੱਥੇ ਦੁਨੀਆ ਭਰ ਦੀ ਕਰਪਸ਼ਨ ਹੋ ਰਹੀ, ਦੁਨੀਆ ਭਰ ਦੇ ਨਸ਼ੇ ਵਿਕ ਰਹੇ। ਕਿਹੜੀ ਆਈਡੀਓਲੋਜੀ ਪਰ ਭਗਵੰਤ ਮਾਨ ਖੜਾ ਹੈ? ਕਰ ਕਿਆ ਰਿਹਾ ਹੈ? ਮੈਂ ਪਹਿਲਾਂ ਕਿਹਾ ਸੀ ਸ਼ਰਾਬੀ ਨੂੰ ਤਾਂ ਕੋਈ ਨਿਆਣਾ ਨਹੀਂ ਫੜਾਉਂਦਾ, ਆਪਾਂ ਪੰਜਾਬ ਸਾਂਭੀ ਜਾਂਦੇ ਹਾਂ। ਤੇ ਅੱਜ ਪੰਜਾਬ ਦਾ ਇੰਨਾ ਬੜਾ ਨੁਕਸਾਨ ਹੋ ਗਿਆ, ਪਿਛਲੇ 2 ਸਾਲ ਕਾਲੇ ਅੱਖਰਾਂ 'ਚ ਲਿਖਣ ਵਾਲੇ ਸਾਲ ਬਣ ਗਏ ਆ। ਤੇ ਜੇ ਇਹ ਹੋਰ ਥੋੜ੍ਹੀ ਦੇਰ ਰਹਿ ਗਏ ਤਾਂ ਇਹ ਪੰਜਾਬ ਨੂੰ ਬਿਲਕੁਲ ਮਲੀਆ ਮੇਟ ਕਰ ਦੇਣਗੇ। ਮੈਂ ਇਹ ਦੱਸ ਰਿਹਾ ਤੁਹਾਨੂੰ ਕਿ ਆਹ 4 ਤਰੀਕ ਲੰਘਣੀ ਹੈ, 2 ਮਹੀਨੇ ਦੇ ਵਿੱਚ ਇਹ ਜਿਹੜੀ ਸਰਕਾਰ ਹੈ ਚਲਦੀ ਹੋ ਜਾਣੀ ਹੈ, ਗਿਰ ਜਾਣੀ ਹੈ।
ਪੰਜਾਬ ਦੇ ਪੁੱਤਾਂ ਦੇ ਉੱਪਰ NSA ਲੱਗ ਗਈ, ਪੰਜਾਬ ਦੇ ਪੁੱਤਾਂ ਨੂੰ ਡਿਬਰੂਗੜ੍ਹ ਦੇ ਵਿੱਚ ਭੇਜ ਦਿੱਤਾ ਗਿਆ, ਜੇਲ੍ਹਾਂ ਭਰ ਦਿੱਤੀਆਂ ਗਈਆਂ ਲਗਾਤਾਰ। ਮਾਹੌਲ ਫਿਰ ਉਹੀ 84 ਤੋਂ ਲੈ ਕੇ 95 ਤੱਕ ਦਾ ਜੋ ਦੌਰ ਪੰਜਾਬ ਨੇ ਦੇਖਿਆ ਉਹ ਸਾਹਮਣੇ ਹੂ ਖੜਾ ਕਰ ਦਿੱਤਾ। ਇਹ ਉਸ ਮਾਹੌਲ ਦੇ ਵਿੱਚੋਂ ਕਿਵੇਂ ਗੁਜ਼ਰੇ? ਪੰਜਾਬ ਦੇ ਲੋਕ ਸੱਚੀ ਮੁੱਚੀ ਇਹਨਾਂ ਨੂੰ ਸੱਚੇ ਸਮਝ ਕੇ ਗੱਲਾਂ ਵਿੱਚ ਆ ਗਏ। ਇਹਨਾਂ ਨੇ ਲੋਕਾਂ ਨੂੰ ਬੜਾ ਭਾਰੀ ਧੋਖਾ ਦਿੱਤਾ ਹੈ। ਕਿਸਾਨੀ ਨੂੰ ਇਹ ਕਹਿੰਦਾ ਜੀ ਮੈਂ ਕਿਸਾਨ ਦਾ ਪੁੱਤ ਹੈ, ਤੁਸੀਂ ਮੈਨੂੰ ਜਿਤਾਓ। ਜਿੰਨਾ ਕਿਸਾਨੀ ਦਾ ਨੁਕਸਾਨ ਭਗਵੰਤ ਮਾਨ ਨੇ ਕੀਤਾ ਕਦੇ ਕਿਸੇ ਨੇ ਨਹੀਂ ਕੀਤਾ। 12,000 ਮੁਆਵਜ਼ਾ ਹੁੰਦਾ ਸੀ, ਮੈਂ 2-3 ਮਹੀਨੇ ਮੁੱਖ ਮੰਤਰੀ ਰਿਹਾ, 17,000 ਕਰਕੇ 17,000 ਦਾ ਜਿੰਨਾ ਨਰਮਾ ਮਾਲ ਵਿੱਚ ਖਰਾਬ ਹੋਇਆ ਸੀ ਸਭ ਨੂੰ ਮੁਆਵਜ਼ਾ 17,000 ਪਲੱਸ 10% ਉਹਨਾਂ ਦੇ ਚੋਗਿਆਂ ਨੂੰ ਲੇਬਰ ਨੂੰ ਵੀ ਦਿੱਤਾ। ਤੇ ਇਸ ਬੰਦੇ ਨੇ ਕਿਹਾ ਸੀ ਮੈਂ ਮੁਰਗੀਆਂ ਦੇ ਵੀ ਦੇਵਾਂਗਾ, ਆਂਡਿਆਂ ਦੇ ਵੀ ਦੇਵਾਂਗਾ। 5 ਰੁਪਏ ਕਿਸੇ ਦੇ ਹੱਥ ਤੇ ਮੁਆਵਜ਼ਾ ਨਹੀਂ ਰੱਖਿਆ। ਮੁਆਵਜ਼ਾ 17,000 ਤੋਂ ਘਟਾ ਕੇ 6700 ਕਰਤਾ। ਕਿਸਾਨਾਂ ਦੀ ਉਹ ਕਟਾਈ ਕੀਤੀ ਹੈ ਇਹਨੇ। ਹਰਿਆਣੇ 'ਚੋਂ ਆ ਕੇ ਇੱਧਰ ਗੋਲੀਆਂ ਚਲਾਈਆਂ, ਸਾਡੇ ਕਿਸਾਨ ਮਾਰਿਆ ਗਿਆ, ਸਾਡੇ ਉੱਥੇ ਨੌਜਵਾਨ ਔਰ ਕਿਸਾਨ ਫੱਟੜ ਹੋਏ, ਕਿਸੇ ਤੇ ਇਹਨੇ ਕੋਈ ਕਾਰਵਾਈ ਨਹੀਂ ਕੀਤੀ। ਸਿੱਖੀ ਦੇ ਖਿਲਾਫ ਇਹ ਕਹਿੰਦਾ ਸੀ ਮੈਂ ਸਿੱਖ ਹਾਂ। ਇਹਨੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਗ੍ਰੰਥੀ ਦੱਸਿਆ। ਇਹਨੇ SGPC ਦਾ ਐਕਟ ਅਮੈਂਡ ਕੀਤਾ ਜਿਹੜਾ ਅੱਜ ਤੱਕ ਨਾ ਕਾਂਗਰਸ ਕਰ ਸਕੀ, ਨਾ BJP ਕਰ ਸਕੀ, ਨਾ ਅੰਗਰੇਜ਼ ਕਰ ਸਕੇ। ਔਰ ਇਹ ਸੰਧੀ ਸੀ ਕਿ SGPC ਦਾ ਜਿਹੜਾ 1925 ਦਾ ਸਿੱਖ ਐਕਟ ਹੈ ਉਹਨੂੰ ਤੁਸੀਂ ਅਮੈਂਡ ਨਹੀਂ ਕਰ ਸਕਦੇ ਬਿਨਾਂ ਕੌਨਫੀਡੈਂਸ ਲਏ ਵੇ SGPC ਨੂੰ ਜਾਂ ਸਿੱਖ ਕੌਮ ਨੂੰ। ਇਸ ਨੇ ਲੋਕਾਂ ਦੇ ਨਾਲ ਗਰਦਾਰੀ ਕੀਤੀ, ਸਿੱਖਾਂ ਦੇ ਨਾਲ। ਸਿੱਖਾਂ ਦੇ ਕਾਨੂੰਨ ਨੂੰ ਇਹਨੇ ਅਮੈਂਡ ਕੀਤਾ। ਅਜਿਹੇ ਬੰਦੇ ਨੂੰ ਕਿਆ ਰਗੜ ਕੇ ਫੋੜੇ ਪਰ ਲਾਣਾ? ਕਿੱਧਰ ਦਾ ਇਹ ਸਿੱਖ ਹੈ, ਕਿੱਧਰ ਦਾ ਇਹ ਕਿਸਾਨ ਹੈ? ਇਹ ਦੁਸ਼ਮਣ ਹੈ ਇਹਨਾਂ ਜਮਾਤਾਂ ਦਾ। ਇਸ ਬੰਦੇ ਦਾ ਕਿਆ ਦੀਨ ਧਨ ਮੈਨੂੰ ਨਹੀਂ ਪਤਾ, ਲੇਕਿਨ ਇਹ ਸਿੱਖ ਨਹੀਂ ਹੈ, ਇਹ ਕਿਸਾਨ ਨਹੀਂ ਹੈ, ਇਹ ਪੰਜਾਬ ਵਿਰੋਧੀ ਬੰਦਾ ਹੈ। ਤੁਸੀਂ ਕਹਿ ਰਹੇ ਹੋ ਕਿ ਸਿੱਖ ਨਹੀਂ, ਕਿਸਾਨ ਨਹੀਂ, ਪਰ ਮੁੱਖ ਮੰਤਰੀ ਸਾਹਿਬ ਤਾਂ ਇਹ ਕਹਿੰਦੇ ਕਿ ਅਸੀਂ ਰਾਤ ਨੂੰ 2-2 ਵਜੇ ਤੱਕ ਮੀਟਿੰਗਾਂ ਕਰਵਾਉਂਦੇ ਰਹੇ ਹਾਂ ਕਿਸਾਨਾਂ ਦੀਆਂ। ਅੱਜ ਤੱਕ ਕਿਹੜਾ ਮੁੱਖ ਮੰਤਰੀ ਜਿਹੜਾ ਰਾਤ ਨੂੰ 2-2 ਵਜੇ ਤੱਕ ਉੱਠਦਾ ਰਿਹਾ? ਹਾਲਾਂਕਿ ਅਸੀਂ ਤੁਹਾਨੂੰ ਦੇਖਦੇ ਰਹੇ ਹਾਂ, ਤੁਸੀਂ ਚੱਲਦੇ ਫਿਰਦੇ ਰਹੇ ਹੋਗੇ। ਉਹ ਕਹਿੰਦਾ ਜੀ ਮੈਂ ਵਕੀਲ ਬਣਿਆ, ਇਹੀ ਕਹਿੰਦਾ ਕਿਸਾਨਾਂ ਦਾ। ਇਹੋ ਜਿਹੇ ਮਾੜੇ ਵਕੀਲ ਤੇ ਕਿਆ ਕਰਾਉਣਾ ਹੈ ਜਿਹੜਾ ਸਾਰੇ ਕੇਸ ਹਾਰ ਜਾਵੇ? ਉਹ ਇਹੋ ਜਿਹੇ ਵਕੀਲ ਨੂੰ ਕਰਨਾ ਚਾਹੀਦਾ ਹੈ। ਅਜਿਹੇ ਮੀਡੀਏਟਰ, ਇਹੋ ਜਿਹੇ ਲੀਡਰ ਤੋਂ ਕਿਆ ਕਰਾਉਣਾ ਜਿਹੜਾ ਆਪਣੇ ਬੰਦਿਆਂ ਪਰ ਤਾਂ ਚਲਵਾਵੇ ਗੋਲੀਆਂ, ਉਹਨਾਂ ਨੂੰ ਕਰੇ ਫੱਟੜ, ਉਹਨਾਂ ਪਰ ਅਥਰੂ ਗੈਸ ਚੱਲੇ ਤੇ ਦੂਜਿਆਂ ਤੇ ਕੋਈ ਕਾਰਵਾਈ ਨਾ ਬਾਈ ਨਾ ਕਰੇ। ਜਿਹੜਾ ਜਲੰਧਰ ਸੀਟ ਆ ਇਸ ਨੂੰ ਕਾਫੀ ਹੌਟ ਸੀਟ ਮੰਨਿਆ ਗਿਆ। ਜਦੋਂ ਬਾਈ ਇਲੈਕਸ਼ਨ ਹੋਈ ਉਦੋਂ ਚੌਧਰੀ ਪਰਿਵਾਰ ਤੁਹਾਡੇ ਨਾਲ ਹਿੱਕ ਠੋਕ ਕੇ ਖੜਾ ਸੀ, ਚੌਧਰੀ ਪਰਿਵਾਰ ਨੂੰ ਟਿਕਟ ਦਿੱਤੀ ਗਈ। ਇਸ ਵਾਰ ਜਿਹੜਾ ਕਿ ਉਹ ਵੀ ਬਦਲ ਚੁੱਕੇ ਨੇ। ਇਹ ਚੌਧਰੀ ਪਰਿਵਾਰ ਦੇ ਨਾਲ ਮੈਂ ਖੜਾ ਸੀ ਹਿੱਕ ਠੋਕ ਕੇ ਜਦੋਂ ਉਹਨਾਂ ਨੂੰ ਟਿਕਟ ਮਿਲੀ। ਮੌਕੇ ਦੀ ਸਰਕਾਰ ਨੂੰ ਕਿਵੇਂ ਦੇਖਦੇ ਹੋ? ਜਿਹੜੇ ਵੱਡੇ ਵਾਅਦੇ ਗਰੰਟੀਆਂ ਦੇ ਕੇ ਸਰਕਾਰ ਆਈ, ਉਹ ਗਰੰਟੀਆਂ ਦੇ ਵਿੱਚੋਂ ਕਿੰਨੀਆਂ ਗਰੰਟੀਆਂ ਪੂਰੀਆਂ ਹੋਈਆਂ? ਕਿਉਂਕਿ ਤੁਸੀਂ ਇੱਕ ਚੋਣ ਕੈਂਪੇਨ ਕਰ ਰਹੇ ਹੋ, ਲੋਕਾਂ ਦੇ ਵਿੱਚ ਵਿਚਰਦੇ ਹੋ। 26 ਜਨਵਰੀ ਦਾ ਤੇ 15 ਅਗਸਤ ਦਾ ਇੱਕ ਐਸਾ ਦਿਨ ਹੁੰਦਾ ਸੰਵਿਧਾਨ ਦਾ ਜਦੋਂ ਮੁੱਖ ਮੰਤਰੀ ਸਟੇਜ ਤੇ ਖੜ ਕੇ ਆਪਣੀਆਂ ਸਰਕਾਰ ਦੀਆਂ ਉਪਲਬਧੀਆਂ ਗਿਣਾਉਂਦਾ ਹੈ। ਪਰ ਮੁੱਖ ਮੰਤਰੀ ਕੋਲ ਕੋਈ ਸਰਕਾਰ ਦੀ ਉਪਲਬਧੀ ਗਿਣਾਉਣ ਨੂੰ ਹੈ ਹੀ ਨਹੀਂ ਸੀ। ਉਹ ਆਪਣੀ ਉਪਲਬਧੀ ਗਿਣਾਉਣ ਲੱਗ ਗਿਆ। ਕਹਿੰਦਾ ਜੀ ਮੇਰੇ ਖੁਸ਼ੀ ਆਉਣ ਵਾਲੀ ਹੈ। ਉਹ ਯਾਰ ਤੂੰ ਸਰਕਾਰ ਦੀ ਗੱਲ ਕਰ। ਥੋੜੇ ਦਿਨਾਂ ਬਾਅਦ ਉਹਦੇ ਬੱਚਾ ਹੋਇਆ ਤਾਂ ਮੈਨੂੰ ਪੱਤਰਕਾਰ ਕਹਿੰਦੇ ਬਈ ਜੀ ਉਹਨਾਂ ਦੇ ਬੱਚਾ ਹੋਇਆ, ਤੁਹਾਡਾ ਕਿਆ ਕਹਿਣਾ? ਮੈਂ ਕਿਹਾ ਜੀ ਉਹਨਾਂ ਨੇ ਐਲਾਨ ਕੀਤਾ ਸੀ ਕਿ ਬੱਚਾ ਹੋਣਾ ਹੈ ਤੇ ਅੱਜ ਬੱਚਾ ਹੋਇਆ। ਮੈਂ ਉਹਨਾਂ ਨੂੰ ਵਧਾਈ ਦਿੰਦਾ, ਪਰ 2 ਸਾਲ ਤੋਂ ਪਹਿਲੇ ਹੀ ਐਲਾਨ ਹੈ ਜਿਹੜਾ ਉਹਨਾਂ ਦਾ ਪੂਰਾ ਹੋਇਆ, ਹੋਰ ਤਾਂ ਕੁਝ ਕੀਤਾ ਨਹੀਂ। ਫਿਰ ਤੁਸੀਂ ਕਹਿੰਦੇ ਹੋ ਕਿ ਆਮ ਆਦਮੀ ਨੇ ਕੀ ਕੀਤਾ? ਇਹਨਾਂ ਨੇ 2 ਸਾਲ ਦੇ ਵਿੱਚ ਨੁਕਸਾਨ ਕੀਤਾ ਪੰਜਾਬ ਦਾ। 80,000 ਕਰੋੜ ਕਰਜ਼ਾ ਲੈ ਲਿਆ, 1 ਰੁਪਈਆ ਥੱਲੇ ਕਿਤੇ ਲੱਗਿਆ ਵਾ ਨਹੀਂ ਲੱਗਦਾ। ਇਸ ਕਰਕੇ ਇਹਨਾਂ ਨੇ ਸਾਡੇ ਪੈਸੇ ਜਹਾਜ਼ਾਂ ਦੇ ਧੂਏ 'ਚ ਰੋਲਤੇ। ਇਹਨਾਂ ਨੇ ਆਮ ਆਦਮੀ ਪਾਰਟੀ ਦੀ ਮਸ਼ਹੂਰੀਆਂ ਕਰਨ ਵਾਸਤੇ ਸਾਡਾ ਪੈਸਾ ਖਤਮ ਕਰਤਾ। ਇਹ ਲੋਕ ਕਿਸੇ ਤਰ੍ਹਾਂ ਵੀ ਪੰਜਾਬ ਦੇ ਪ੍ਰਸ਼ਾਸਕ ਰਾਜੇ ਜਾਂ ਮੁੱਖ ਮੰਤਰੀ ਰਹਿਣ ਦੇ ਕਾਬਿਲ ਨਹੀਂ ਹੈ। ਜਿਹੜੇ ਕਹਿੰਦੇ ਸੀ ਖੜਾਂਗੇ ਨਾ ਤੇਰੇ ਛੱਡ ਕੇ ਮੈਦਾਨ ਭੱਜ ਗਏ, ਤੁਸੀਂ ਵੀ ਪਿਛਲੀ ਇੰਟਰਵਿਊ ਦੇ ਵਿੱਚ ਇੱਕ ਜ਼ਿਕਰ ਕੀਤਾ। ਉਹ ਕਿਹੜੇ ਬੰਦੇ ਸੀ ਜਿਹੜੇ ਮੈਦਾਨ ਛੱਡ ਕੇ ਭੱਜ ਗਏ? ਮੌਸਮ ਵਾਂਗੂ ਬਦਲ ਗਏ, ਅਸੀਂ ਰੁੱਖਾਂ ਵਾਂਗੂ ਖੜੇ ਰਹੇ। ਲੋਕ ਉਸੇ ਤਰ੍ਹਾਂ ਖੜੇ ਆ ਰੁੱਖਾਂ ਵਾਂਗੂ। ਲੋਕ ਪਾਰਟੀ ਦੀ ਮਦਦ ਕਰ ਰਹੇ ਆ। ਜਿਵੇਂ ਪੰਜਾਬ ਦੇ ਮੌਸਮ ਬਦਲ ਰਹੇ ਨੇ, ਉਵੇਂ ਜ਼ਿਕਰੀ ਸਿਆਸਤਦਾਨ ਵੀ ਬਦਲ ਰਹੇ ਨੇ। ਤੁਹਾਡੇ ਅਜ਼ੀਜ਼ ਰਹੇ ਦਲਵੀਰ ਸਿੰਘ ਗੋਲਡੀ, ਉਹ ਵੀ ਆਮ ਆਦਮੀ ਪਾਰਟੀ 'ਚ
ਚਲੇ ਗਏ। ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਦੇ ਵੱਲੋਂ ਕੱਲ ਇੱਕ ਕੰਪੇਨ ਕਰੀ ਜਾ ਰਹੀ ਸੀ, ਕਹਿ ਰਹੇ ਸੀ ਕਿ ਦੂਜੀਆਂ ਪਾਰਟੀਆਂ ਨੂੰ ਲੀਡਰ ਹੀ ਨਹੀਂ ਮਿਲ ਰਹੇ, ਉਹ ਸਾਡੇ ਤੋਂ ਮੰਗ ਰਹੇ ਨੇ ਲੀਡਰ। ਕਹਿੰਦੇ ਛੱਜ ਤਾਂ ਬੋਲੇ, ਛਾਨਣੇ ਵੀ ਬੋਲੇ। ਤੁਸੀਂ ਦੱਸੋ, ਇੱਥੇ ਬਾਈ ਇਲੈਕਸ਼ਨ ਆਈ, ਇਹਨਾਂ ਨੂੰ ਬੰਦਾ ਨਹੀਂ ਮਿਲਿਆ, ਇਹਨਾਂ ਨੇ ਕਾਂਗਰਸ ਚੋਂ ਰਿੰਕੂ ਲਿਆ। ਉਸ ਤੋਂ ਬਾਅਦ ਹੁਣ ਫੇਰ ਰਿੰਕੂ ਇਹਨਾਂ ਨੂੰ ਛੱਡ ਕੇ ਚਲੇ ਗਿਆ, ਫੇਰ ਬੰਦਾ ਨਹੀਂ ਮਿਲਿਆ, ਇਹਨਾਂ ਨੇ ਅਕਾਲੀਆਂ ਚੋਂ ਰਿੰਕੂ ਲਿਆ। ਮੈਂ ਪਹਿਲਾਂ ਕਿਹਾ ਸੀ ਸ਼ਰਾਬੀ ਨੂੰ ਤਾਂ ਕੋਈ ਨਿਆਣਾ ਨਹੀਂ ਫੜਾਉਂਦਾ, ਆਪਾਂ ਪੰਜਾਬ ਸਾਂਭੀ ਜਾਂਦੇ ਆ। ਤੇ ਅੱਜ ਪੰਜਾਬ ਦਾ ਇੰਨਾ ਬੜਾ ਨੁਕਸਾਨ ਹੋ ਗਿਆ, ਪਿਛਲੇ 2 ਸਾਲ ਕਾਲੇ ਅੱਖਰਾਂ 'ਚ ਲਿਖਣ ਵਾਲੇ ਸਾਲ ਬਣ ਗਏ ਆ। ਤੇ ਜੇ ਇਹ ਹੋਰ ਥੋੜੀ ਦੇਰ ਰਹਿ ਗਏ ਤਾਂ ਇਹ ਪੰਜਾਬ ਨੂੰ ਬਿਲਕੁਲ ਮਲੀਆ ਮੀਟ ਕਰ ਦੇਣਗੇ। ਇਹਨਾਂ ਨੇ ਲੋਕਾਂ ਨੂੰ ਬੜਾ ਭਾਰੀ ਧੋਖਾ ਦਿੱਤਾ ਹੈ। ਕਿਸਾਨੀ ਨੂੰ ਇਹ ਕਹਿੰਦਾ ਜੀ ਮੈਂ ਕਿਸਾਨ ਦਾ ਪੁੱਤ, ਤੁਸੀਂ ਮੈਨੂੰ ਜਿਤਾਓ। ਜਿੰਨਾ ਕਿਸਾਨੀ ਦਾ ਨੁਕਸਾਨ ਭਗਵੰਤ ਮਾਨ ਨੇ ਕੀਤਾ, ਕਦੇ ਕਿਸੇ ਨੇ ਨਹੀਂ ਕੀਤਾ। ਤੇ ਇਸ ਬੰਦੇ ਨੇ ਕਿਹਾ ਸੀ ਮੈਂ ਮੁਰਗੀਆਂ ਦੇ ਵੀ ਦੇਵਾਂਗਾ, ਆਂਡਿਆਂ ਦੇ ਵੀ ਦੇਵਾਂਗਾ। 5 ਰੁਪਏ ਕਿਸੇ ਦੇ ਹੱਥ ਦੇ ਮੁਆਵਜ਼ਾ ਨਹੀਂ ਰੱਖਿਆ। ਮੁਆਵਜ਼ਾ 17,000 ਤੋਂ ਘਟਾ ਕੇ 6700 ਕਰਤਾ। ਸਿੱਖੀ ਦੇ ਖਿਲਾਫ ਇਹ ਕਹਿੰਦਾ ਸੀ ਮੈਂ ਸਿੱਖ ਹਾਂ। ਇਹਨੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਗ੍ਰੰਥੀ ਦੱਸਿਆ। ਸਿੱਖਾਂ ਦੇ ਕਾਨੂੰਨ ਨੂੰ ਇਹਨੇ ਅਮੈਂਡ ਕੀਤਾ। ਅਜਿਹੇ ਬੰਦੇ ਨੂੰ ਕਿਆ ਰਗੜ ਕੇ ਫੋੜੇ ਪਰ ਲਾਣਾ, ਕਿੱਧਰ ਦਾ ਇਹ ਸਿੱਖ ਹੈ? ਸਿਰ ਤੇ ਤਾਜ ਵੇਖਣ ਨੂੰ ਜਵਾਨਾ ਰੁਕ ਗਿਆ ਏ, ਫਿਰ ਉਹੀ ਪਰਵਾਜ਼ ਵੇਖਣ ਨੂੰ। ਤਾਂ ਵਾਕਈ ਜਿਹੜਾ ਕਿ ਜਵਾਨਾ ਇੱਕ ਸਮੇਂ ਦੇ ਲਈ ਰੁਕ ਗਿਆ ਸੀ ਕਿ ਸਰਦਾਰ ਚਰਨਜੀਤ ਸਿੰਘ ਚੰਨੀ ਜਿਹੜੇ ਕਿ ਸਾਬਕਾ ਮੁੱਖ ਮੰਤਰੀ ਨੇ, ਫਿਰ ਕਦੋਂ ਲੋਕਾਂ ਦੇ ਵਿੱਚ ਵਿਚਰਨਗੇ, ਕਦੋਂ ਜਿਹੜਾ ਕਿ ਸਾਡੇ ਮੁੱਦਿਆਂ ਦੀ ਗੱਲ ਕਰਨਗੇ। ਤਾਂ ਸਾਡੇ ਨਾਲ ਅੱਜ ਸਾਬਕਾ CM ਮੌਜੂਦ ਨੇ। ਚੰਨੀ ਸਾਹਿਬ ਬਹੁਤ ਸਵਾਗਤ ਆ। ਵਾਹਿਗੁਰੂ ਜੀ ਕਾ ਖਾਲਸਾ। ਧੰਨਵਾਦ। ਜਿਵੇਂ ਮੈਂ ਸ਼ੁਰੂਆਤ ਦੇ ਵਿੱਚ ਕਿਹਾ ਕਿ ਕਲੇਜੇ ਤੀਰ ਵੇਖਣ ਨੂੰ, ਸਿਰ ਤੇ ਤਾਜ ਵੇਖਣ ਨੂੰ ਜਵਾਨਾ ਰੁਕ ਗਿਆ ਏ, ਫਿਰ ਉਹੀ ਪਰਵਾਜ਼ ਵੇਖਣ ਨੂੰ। ਵਾਕਈ ਜਵਾਨਾ ਰੁਕ ਗਿਆ ਸੀ ਇੱਕ ਸਮੇਂ ਦੇ ਲਈ। ਪਰਮਾਤਮਾ ਦੀ ਮੌਜ ਹੁੰਦੀ ਹੈ, ਉਹ ਜਿੱਥੇ ਰੱਖਦਾ ਉੱਥੇ ਬੰਦੇ ਨੂੰ ਰਹਿਣਾ ਚਾਹੀਦਾ। ਤਾਂ ਇੱਕ ਵਾਰ ਜ਼ਰੂਰ ਹਾਰ ਦੇ ਕਾਰਨ ਔਰ ਕੰਮ ਨਹੀਂ ਸੀ ਲੋਕਾਂ ਵਾਸਤੇ, ਲੇਕਿਨ ਮੈਂ ਫਿਰ ਵੀ ਲੋਕਾਂ 'ਚ ਵਿਚਰਦਾ ਰਿਹਾ। ਤੇ ਅੱਜ ਫਿਰ ਮੌਕਾ ਲੋਕ ਔਰ ਪਰਮਾਤਮਾ ਵੱਲੋਂ ਦਿੱਤਾ ਜਾ ਰਿਹਾ। ਤੇ ਇਲੈਕਸ਼ਨ ਦਾ ਟਿਕਟ ਮਿਲਿਆ, ਜਲੰਧਰ ਵਿੱਚ ਆਇਆ। ਵੱਡਾ ਉਤਸ਼ਾਹ ਜਿਹੜਾ ਹੈ ਲੋਕਾਂ ਦਾ ਦੇਖਣ ਨੂੰ ਮਿਲ ਰਿਹਾ ਇੱਥੇ। ਤੇ ਲੋਕ ਆਪ ਉਮੜ ਕੇ ਮੀਟਿੰਗਾਂ ਕਰਾ ਰਹੇ। ਮੇਰੀ ਇਲੈਕਸ਼ਨ ਲੋਕ ਹੀ ਚਲਾ ਰਹੇ, ਮੈਂ ਨਹੀਂ ਚਲਾ ਰਿਹਾ। ਤੇ ਵੱਡੇ ਪੱਧਰ ਤੇ ਮੈਨੂੰ ਰੁਝਾਨ ਦਿਖ ਰਿਹਾ। ਚੰਨੀ ਸਾਹਿਬ, ਜਿਹੜਾ ਜਲੰਧਰ ਸੀਟ ਆ, ਇਸ ਨੂੰ ਕਾਫੀ ਹੌਟ ਸੀਟ ਮੰਨਿਆ ਗਿਆ। ਜਦੋਂ ਬਾਈ ਇਲੈਕਸ਼ਨ ਹੋਈ ਉਦੋਂ ਚੌਧਰੀ ਪਰਿਵਾਰ ਤੁਹਾਡੇ ਨਾਲ ਹਿੱਕ ਠੋਕ ਕੇ ਖੜਾ ਸੀ, ਚੌਧਰੀ ਪਰਿਵਾਰ ਨੂੰ ਟਿਕਟ ਦਿੱਤੀ ਗਈ। ਇਸ ਵਾਰ ਜਿਹੜਾ ਕਿ ਉਹ ਵੀ ਬਦਲ ਚੁੱਕੇ ਨੇ। ਇਹ ਚੌਧਰੀ ਪਰਿਵਾਰ ਦੇ ਨਾਲ ਮੈਂ ਖੜਾ ਸੀ ਇੱਕ ਠੋਕ ਕੇ। ਜਦੋਂ ਉਹਨਾਂ ਨੂੰ ਟਿਕਟ ਮਿਲੀ ਤਾਂ ਉਹਨਾਂ ਨੇ ਮੈਨੂੰ ਕਿਹਾ ਸੀ ਕਿ ਅਸੀਂ ਤੁਹਾਡੇ ਘਰ ਆਉਣਾ ਹੈ ਤੁਹਾਨੂੰ ਕਹਿਣ ਵਾਸਤੇ। ਮੈਂ ਕਿਹਾ ਵੀ ਤੁਹਾਨੂੰ ਆਉਣ ਦੀ ਕੀ ਲੋੜ ਹੈ, ਤੁਹਾਨੂੰ ਪਾਰਟੀ ਨੇ ਟਿਕਟ ਦੇ ਦਿੱਤੀ, ਮੈਂ ਆ ਰਿਹਾ। ਤੇ ਮੈਂ ਇੱਥੇ ਆ ਕੇ ਉਹਨਾਂ ਦੀ ਪੂਰੀ ਮਦਦ ਕੀਤੀ। ਲੇਕਿਨ ਉਹ ਕਿਸੇ ਮੈਨੂੰ ਇਹ ਲੱਗਦਾ ਕਿ ਉਹ ਸਿਰਫ ਇੰਨਾ ਹੀ ਚਾਹੁੰਦੇ ਕਿ ਉਹਨਾਂ ਦੇ ਪਰਿਵਾਰ ਵਿੱਚ ਹੀ ਸਭ ਕੁਝ ਰਹੇ। ਉਹਨਾਂ ਦੇ ਪਰਿਵਾਰ 'ਚ ਇੱਕ MLA ਹੈਗਾ ਤੇ MP ਵੀ ਪਹਿਲਾਂ ਰਿਹਾ, ਤੇ ਹੁਣ ਮਾਤਾ ਜੀ ਬਜ਼ੁਰਗ ਵੀ ਹੋ ਗਏ ਹੈ। ਸੋ ਜ਼ਰੂਰੀ ਨਹੀਂ ਸੀ ਕਿ ਉਹਨਾਂ ਨੂੰ ਟਿਕਟ ਮਿਲਦਾ। ਉਹਨਾਂ ਨੂੰ ਇਹ ਰੀਕਨਸਾਈਲ ਕਰਨਾ ਚਾਹੀਦਾ ਸੀ ਤੇ ਅੱਗੇ ਵਧਣਾ ਚਾਹੀਦਾ ਸੀ। ਚੰਨੀ ਸਾਹਿਬ, ਮੌਕੇ ਦੀ ਸਰਕਾਰ ਨੂੰ ਕਿਵੇਂ ਦੇਖਦੇ ਹੋ? ਜਿਹੜੇ ਵੱਡੇ ਵੱਡੇ ਵਾਅਦੇ ਗਰੰਟੀਆਂ ਦੇ ਕੇ ਸਰਕਾਰ ਆਈ, ਉਹ ਗਰੰਟੀਆਂ ਦੇ ਵਿੱਚੋਂ ਕਿੰਨੀਆਂ ਗਰੰਟੀਆਂ ਪੂਰੀਆਂ ਹੋਈਆਂ? ਕਿਉਂਕਿ ਤੁਸੀਂ ਇੱਕ ਚੋਣ ਕੰਪੇਨ ਕਰ ਰਹੇ ਹੋ, ਲੋਕਾਂ ਦੇ ਵਿੱਚ ਵਿਚਰਦੇ ਹੋ। ਪਿਛਲੀ 26 ਜਨਵਰੀ ਨੂੰ ਮੈਂ ਦੇਖਿਆ ਸੀ ਕਿ 26 ਜਨਵਰੀ ਦਾ ਤੇ 15 ਅਗਸਤ ਦਾ ਇੱਕ ਐਸਾ ਦਿਨ ਹੁੰਦਾ ਸੰਵਿਧਾਨ ਦਾ, ਜਦੋਂ ਮੁੱਖ ਮੰਤਰੀ ਸਟੇਜ ਤੇ ਖੜ ਕੇ ਆਪਣੀਆਂ ਸਰਕਾਰ ਦੀਆਂ ਉਪਲਬਧੀਆਂ ਗਿਣਾਉਂਦਾ। ਪਰ ਮੁੱਖ ਮੰਤਰੀ ਕੋਲ ਕੋਈ ਸਰਕਾਰ ਦੀ ਉਪਲਬਧੀ ਗਿਣਾਉਣ ਨੂੰ ਹੈ ਹੀ ਨਹੀਂ ਸੀ। ਉਹ ਆਪਣੀ ਉਪਲਬਧੀ ਗਿਣਾਉਣ ਲੱਗ ਗਿਆ। ਕਹਿੰਦਾ ਜੀ ਮੇਰੇ ਖੁਸ਼ੀ ਆਉਣ ਵਾਲੀ ਹੈ। ਉਹ ਯਾਰ ਤੂੰ ਸਰਕਾਰ ਦੀ ਗੱਲ ਕਰ। ਥੋੜੇ ਦਿਨਾਂ ਬਾਅਦ ਉਹਦੇ ਬੱਚਾ ਹੋਇਆ ਤਾਂ ਮੈਨੂੰ ਪੱਤਰਕਾਰ ਕਹਿੰਦੇ ਬਈ ਜੀ ਉਹਨਾਂ ਦੇ ਬੱਚਾ ਹੋਇਆ, ਤੁਹਾਡਾ ਕਿਆ ਕਹਿਣਾ? ਮੈਂ ਕਿਹਾ ਜੀ ਉਹਨਾਂ ਨੇ ਐਲਾਨ ਕੀਤਾ ਸੀ ਕਿ ਬੱਚਾ ਹੋਣਾ ਤੇ ਅੱਜ ਬੱਚਾ ਹੋਇਆ, ਮੈਂ ਉਹਨਾਂ ਨੂੰ ਵਧਾਈ ਦਿੰਦਾ। ਪਰ 2 ਸਾਲ 'ਚ ਪਹਿਲੇ ਹੀ ਐਲਾਨ ਹੈ ਜਿਹੜਾ ਉਹਨਾਂ ਦਾ ਪੂਰਾ ਹੋਇਆ, ਹੋਰ ਤਾਂ ਕੁਝ ਕੀਤਾ ਨਹੀਂ। ਤੁਸੀਂ ਤਾਂ ਮੈਨੂੰ ਦੱਸੋ, ਕਿਸੇ ਪੰਚਾਇਤ ਦੇ ਹੱਥ ਤੇ 5 ਰੁਪਏ ਨਹੀਂ ਰੱਖੇ, ਕਿਸੇ ਕਾਰਪੋਰੇਸ਼ਨ ਨੂੰ ਪੈਸੇ ਨਹੀਂ ਦਿੱਤੇ। ਔਰ ਬਾਹਰ ਕਿਸ ਤਰ੍ਹਾਂ ਕੂੜਾ ਪਿਆ ਜਲੰਧਰ ਦੇ ਵਿੱਚ। ਨਸ਼ਿਆਂ ਦੀ ਇੰਨੀ ਭਰਮਾਰ ਹੋ ਗਈ ਹੈ। ਇਹ ਕਹਿੰਦੇ ਸੀ ਅਸੀਂ ਇਨਕਲਾਬੀ ਹੈ, ਨਸ਼ਾ ਖਤਮ ਕਰ ਦਾਂਗੇ। ਇੱਥੇ ਜਲੰਧਰ ਦੇ ਵਿੱਚ ਸਭ ਤੋਂ ਬੜਾ ਇਸ਼ੂ ਹੀ ਨਸ਼ਿਆਂ ਦਾ ਹੈ। ਮਾਵਾਂ ਭੈਣਾਂ ਬੱਚੇ ਨੌਜਵਾਨ ਮੁੰਡੇ ਮੇਰੇ ਸਾਹਮਣੇ ਖੜੇ ਹੋ ਜਾਂਦੇ ਜੀ ਸਾਡਾ ਨਸ਼ਾ ਖਤਮ ਕਰੋ। ਇਸ ਤਰੀਕੇ ਦੇ ਨਾਲ ਇੱਥੇ ਇਹਨਾਂ ਦੇ ਆਪਣੇ ਲੀਡਰ ਨਸ਼ਾ ਵੇਚ ਬਕਵਾ ਰਹੇ ਹੈ, ਜਿਹਦੇ ਕਰਕੇ ਇੱਥੇ ਅਰਾਜਕਤਾ ਫੈਲੀ ਹੋਈ ਹੈ। ਲੁੱਟਾਂ ਖੋਹਾਂ ਹੋ ਰਹੀਆਂ ਇੱਥੇ।
ਦੜਾ ਸੱਟਾ ਚੱਲਦਾ, ਇੱਥੇ ਲਾਟਰੀ ਦਾ ਸਿਸਟਮ ਚੱਲਦਾ। ਜਿੰਨੀਆਂ ਕੁਰੀਤੀਆਂ ਸਮਾਜ ਦੇ ਵਿੱਚ ਹੋ ਸਕਦੀਆਂ ਉਸ ਤੋਂ ਵੀ ਜ਼ਿਆਦਾ ਇੱਥੇ ਜਲੰਧਰ ਦੇ ਵਿੱਚ ਇਹਨਾਂ ਦੇ ਆਪਣੇ ਲੀਡਰਾਂ ਵੱਲੋਂ ਫੈਲਾਈਆਂ ਜਾ ਰਹੀਆਂ, ਜਿਹਦੇ ਨਾਲ ਲੋਕ ਬੜੇ ਤੰਗ ਹੈ। ਤੇ ਇਸ ਕਰਕੇ ਕਿ ਤੁਸੀਂ ਕਹਿੰਦੇ ਹੋ ਕਿ ਆਮ ਆਦਮੀ ਨੇ ਕੀ ਕੀਤਾ, ਇਹਨਾਂ ਨੇ 2 ਸਾਲ ਦੇ ਵਿੱਚ ਨੁਕਸਾਨ ਕੀਤਾ ਪੰਜਾਬ ਦਾ। 80,000 ਕਰੋੜ ਕਰਜ਼ਾ ਲੈ ਲਿਆ, 1 ਰੁਪਈਆ ਥੱਲੇ ਕਿਤੇ ਲੱਗਿਆ ਵਾ ਨਹੀਂ ਲੱਗਦਾ। ਇਸ ਕਰਕੇ ਇਹਨਾਂ ਨੇ ਸਾਡੇ ਪੈਸੇ ਜਹਾਜ਼ਾਂ ਦੇ ਧੂਏ 'ਚ ਰੋਲਤੇ। ਇਹਨਾਂ ਨੇ ਆਮ ਆਦਮੀ ਪਾਰਟੀ ਦੀ ਮਸ਼ਹੂਰੀਆਂ ਕਰਨ ਵਾਸਤੇ ਸਾਡਾ ਪੈਸਾ ਖਤਮ ਕਰਤਾ। ਇਹ ਲੋਕ ਕਿਸੇ ਤਰ੍ਹਾਂ ਵੀ ਪੰਜਾਬ ਦੇ ਪ੍ਰਸ਼ਾਸਕ ਰਾਜੇ ਜਾਂ ਮੁੱਖ ਮੰਤਰੀ ਰਹਿਣ ਦੇ ਕਾਬਿਲ ਨਹੀਂ ਹੈ। ਜਿਹੜੇ ਕਹਿੰਦੇ ਸੀ ਖੜਾਂਗੇ ਨਾ ਤੇਰੇ ਛੱਡ ਕੇ ਮੈਦਾਨ ਭੱਜ ਗਏ, ਤੁਸੀਂ ਵੀ ਪਿਛਲੀ ਇੰਟਰਵਿਊ ਦੇ ਵਿੱਚ ਇੱਕ ਜ਼ਿਕਰ ਕੀਤਾ, ਤੋ ਕਿਹੜੇ ਬੰਦੇ ਸੀ ਜਿਹੜੇ ਮੈਦਾਨ ਛੱਡ ਕੇ ਭੱਜ ਗਏ? ਨਹੀਂ, ਉਹ ਤਾਂ ਕਿਸੇ ਨੇ ਇਹਦੇ ਬਾਰੇ ਪੁੱਛਿਆ ਸੀ, ਚੌਧਰੀ ਬਾਰੇ ਜਾਂ ਸਾਡੇ ਅਸਲ ਦੇ ਵਿੱਚ 2-3 ਲੀਡਰ ਜ਼ਰੂਰ ਗਏ ਹੈ, ਵਰਕਰ ਕੋਈ ਨਹੀਂ ਖੜਾ, ਲੋਕ ਉੱਥੇ ਖੜੇ ਹੈ। ਕਹਿੰਦਾ ਉਹ ਮੌਸਮ ਵਾਂਗੂ ਬਦਲ ਗਏ, ਐਸੀ ਰੁੱਖਾਂ ਵਾਂਗੂ ਖੜੇ ਰਹੇ। ਲੋਕ ਉਸੇ ਤਰ੍ਹਾਂ ਖੜੇ ਹੈ ਰੁੱਖਾਂ ਵਾਂਗੂ, ਲੋਕ ਪਾਰਟੀ ਦੀ ਮਦਦ ਕਰ ਰਹੇ ਹੈ। ਕਿਸੇ ਲੋਕਾਂ ਨੇ ਸਾਬਤ ਕਰਤਾ ਕਿ ਅਸੀਂ ਤੁਹਾਨੂੰ ਲੀਡਰ ਬਣਾਉਂਦੇ ਹੋ, ਤੁਸੀਂ ਸਾਨੂੰ ਵੋਟਰ ਨਹੀਂ ਬਣਾਉਂਦੇ। ਤੇ ਲੋਕ ਨੇ ਇਹ ਵੀ ਸਾਬਤ ਕਰਤਾ ਕਿ ਜੇ ਤੁਸੀਂ ਬਦਲੋਗੇ ਤਾਂ ਅਸੀਂ ਨਹੀਂ ਬਦਲਦੇ, ਅਸੀਂ ਆਪਣੇ ਪਾਰਟੀ ਔਰ ਸਮਾਜ ਔਰ ਲੋਕਾਂ ਦੀ ਬਿਹਤਰੀ ਵਾਸਤੇ ਖੜੇ ਆ। ਜਿਵੇਂ ਪੰਜਾਬ ਦੇ ਮੌਸਮ ਬਦਲ ਰਹੇ ਨੇ, ਉਵੇਂ ਜ਼ਿਕਰੀ ਸਿਆਸਤਦਾਨ ਵੀ ਬਦਲ ਰਹੇ ਨੇ। ਤੁਹਾਡੇ ਅਜ਼ੀਜ਼ ਰਹੇ ਦਲਵੀਰ ਸਿੰਘ ਗੋਲਡੀ, ਉਹ ਵੀ ਆਮ ਆਦਮੀ ਪਾਰਟੀ 'ਚ ਚਲੇ ਗਏ। ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਦੇ ਵੱਲੋਂ ਕੱਲ੍ਹ ਇੱਕ ਕੰਪੇਨ ਕਰੀ ਜਾ ਰਹੀ ਸੀ, ਕਹਿ ਰਹੇ ਸੀ ਕਿ ਦੂਜੀਆਂ ਪਾਰਟੀਆਂ ਨੂੰ ਲੀਡਰ ਹੀ ਨਹੀਂ ਮਿਲ ਰਹੇ, ਉਹ ਸਾਡੇ ਤੋਂ ਮੰਗ ਰਹੇ ਨੇ ਲੀਡਰ। ਭਗਵੰਤ ਮਾਨ ਕਹਿ ਰਿਹਾ ਸੀ ਇਹ ਕਹਿੰਦੇ ਛੱਜ ਤਾਂ ਬੋਲੇ, ਛਾਨਣੀ ਵੀ ਬੋਲੇ। ਤੁਸੀਂ ਦੱਸੋ, ਇੱਥੇ ਬਾਈ ਇਲੈਕਸ਼ਨ ਆਈ, ਇਹਨਾਂ ਨੂੰ ਬੰਦਾ ਨਹੀਂ ਮਿਲਿਆ, ਇਹਨਾਂ ਨੇ ਕਾਂਗਰਸ 'ਚੋਂ ਰਿੰਕੂ ਲਿਆ। ਉਸ ਤੋਂ ਬਾਅਦ ਹੁਣ ਫੇਰ ਰਿੰਕੂ ਇਹਨਾਂ ਨੂੰ ਛੱਡ ਕੇ ਚਲੇ ਗਿਆ, ਫੇਰ ਬੰਦਾ ਨਹੀਂ ਮਿਲਿਆ, ਇਹਨਾਂ ਨੇ ਅਕਾਲੀਆਂ 'ਚੋਂ ਟੀਨੂ ਲਿਆ। ਆ ਹੁਸ਼ਿਆਰਪੁਰ ਦੇ ਵਿੱਚ ਇਹ ਚੱਬੇਵਾਲ ਨੂੰ ਕਾਂਗਰਸ 'ਚੋਂ ਲਿਆ ਕੇ ਖੜਾ ਕੀਤਾ ਹੈ। ਫਤਿਹਗੜ੍ਹ ਸਾਹਿਬ ਦੇ ਵਿੱਚ ਕਾਂਗਰਸ 'ਚੋਂ ਜੀਪੀ ਨੂੰ ਜਾ ਕੇ ਖੜਾ ਕੀਤਾ ਹੈ। ਮੈਂ ਪੁੱਛਣਾ ਚਾਹੁੰਦਾ ਹਾਂ ਕਿ ਬੰਦੇ ਤਾਂ ਤੁਹਾਨੂੰ ਨਹੀਂ ਮਿਲ ਰਹੇ, ਪਰ ਮੈਂ ਇਹ ਵੀ ਪੁੱਛਣਾ ਚਾਹੁੰਦਾ ਕਿ ਜਿਹੜੇ ਇਨਕਲਾਬ ਦੇ ਨਾਅਰੇ ਥੱਲੇ ਨੌਜਵਾਨ ਆਏ ਸੀ ਤੁਹਾਡੇ ਕੋਲ, ਜਿਨ੍ਹਾਂ ਨੇ ਆਪਣੇ ਘਰ ਦਾ ਦਾਅ 'ਤੇ ਲਾਤੇ, ਜਿਨ੍ਹਾਂ ਨੇ ਆਪਣੀ ਸਾਰਾ ਕੁਝ ਦਾਅ 'ਤੇ ਲਾ ਕੇ ਪਾਰਟੀ ਨੂੰ ਇਹ ਸਮਝ ਕੇ ਤਗੜਾ ਕੀਤਾ ਕਿ ਤੁਸੀਂ ਇਨਕਲਾਬੀ ਹੋ, ਉਹਨਾਂ ਨੂੰ ਕਿਉਂ ਨਹੀਂ ਟਿਕਟ? ਕਿਉਂ ਨੌਜਵਾਨਾਂ ਨੂੰ ਤੁਸੀਂ ਬਰਗਲਾ ਕੇ ਪਿੱਛੇ ਤਾਂ ਲਾਇਆ, ਲੇਕਿਨ ਟਿਕਟਾਂ ਨਹੀਂ? ਟਿਕਟਾਂ ਤੁਸੀਂ ਫੇਰ ਬਾਹਰ ਤੋਂ ਲਿਆ ਕੇ ਦਿੰਦੇ ਹੋ। ਤੁਸੀਂ ਪਹਿਲਾਂ ਕਹਿੰਦੇ ਸੀ ਅਸੀਂ ਤਾਂ ਫੜੀ ਵਾਲੇ ਨੂੰ ਵੀ ਐਮਐਲਏ ਮੰਤਰੀ ਬਣਾ ਦਿੰਦੇ, ਹੁਣ ਕਿਉਂ ਨਹੀਂ ਦਿੱਤੀ ਉਹਨਾਂ ਨੂੰ ਟਿਕਟਾਂ ਜਿਹੜੇ ਤੁਹਾਡੇ ਪਿੱਛੇ ਲੱਗੇ ਹੋਏ ਸੀ? ਇਹਨਾਂ ਦੀਆਂ ਇਹ ਕਹਿੰਦੇ ਸੀ ਅਸੀਂ ਕਿਸੇ ਨਾਲ ਅਲਾਇੰਸ ਨਹੀਂ ਕਰਦੇ, ਹੁਣ ਕਾਂਗਰਸ ਨਾਲ ਵੀ ਕੀਤਾ ਹੋਇਆ, ਇਹ ਇੰਡੀਆ ਅਲਾਇੰਸ ਵਿੱਚ ਵੀ ਹੈਗੇ। ਇਹ ਕਹਿੰਦੇ ਸੀ ਅਸੀਂ ਬਾਹਰੋਂ ਬੰਦਾ ਨਹੀਂ ਲਿਆਉਂਦੇ, ਇਹ ਕਹਿੰਦੇ ਸੀ ਅਸੀਂ VIP ਕਲਚਰ ਖਤਮ ਕਰ ਦਾਂਗੇ, ਇਹ ਕਹਿੰਦੇ ਜੀ ਅਸੀਂ ਕਰਪਸ਼ਨ ਨਹੀਂ ਕਰਾਂਗੇ। ਇੱਥੇ ਦੁਨੀਆ ਭਰ ਦੀ ਕਰਪਸ਼ਨ ਹੋ ਰਹੀ, ਦੁਨੀਆ ਭਰ ਦੇ ਨਸ਼ੇ ਵਿਕ ਰਹੇ। ਕਿਹੜੀ ਆਈਡੀਓਲੋਜੀ ਪਰ ਭਗਵੰਤ ਮਾਨ ਖੜਾ ਹੈ? ਕਰ ਕਿਆ ਰਿਹਾ ਹੈ? ਮੈਂ ਪਹਿਲਾਂ ਕਿਹਾ ਸੀ ਸ਼ਰਾਬੀ ਨੂੰ ਤਾਂ ਕੋਈ ਨਿਆਣਾ ਨਹੀਂ ਫੜਾਉਂਦਾ, ਆਪਾਂ ਪੰਜਾਬ ਸਾਂਭੀ ਜਾਂਦੇ ਹਾਂ। ਤੇ ਅੱਜ ਪੰਜਾਬ ਦਾ ਇੰਨਾ ਬੜਾ ਨੁਕਸਾਨ ਹੋ ਗਿਆ, ਪਿਛਲੇ 2 ਸਾਲ ਕਾਲੇ ਅੱਖਰਾਂ 'ਚ ਲਿਖਣ ਵਾਲੇ ਸਾਲ ਬਣ ਗਏ ਆ। ਤੇ ਜੇ ਇਹ ਹੋਰ ਥੋੜ੍ਹੀ ਦੇਰ ਰਹਿ ਗਏ ਤਾਂ ਇਹ ਪੰਜਾਬ ਨੂੰ ਬਿਲਕੁਲ ਮਲੀਆ ਮੇਟ ਕਰ ਦੇਣਗੇ। ਮੈਂ ਇਹ ਦੱਸ ਰਿਹਾ ਤੁਹਾਨੂੰ ਕਿ ਆਹ 4 ਤਰੀਕ ਲੰਘਣੀ ਹੈ, 2 ਮਹੀਨੇ ਦੇ ਵਿੱਚ ਇਹ ਜਿਹੜੀ ਸਰਕਾਰ ਹੈ ਚਲਦੀ ਹੋ ਜਾਣੀ ਹੈ, ਗਿਰ ਜਾਣੀ ਹੈ। ਪੰਜਾਬ ਦੇ ਪੁੱਤਾਂ ਦੇ ਉੱਪਰ NSA ਲੱਗ ਗਈ, ਪੰਜਾਬ ਦੇ ਪੁੱਤਾਂ ਨੂੰ ਡਿਬਰੂਗੜ੍ਹ ਦੇ ਵਿੱਚ ਭੇਜ ਦਿੱਤਾ ਗਿਆ, ਜੇਲ੍ਹਾਂ ਭਰ ਦਿੱਤੀਆਂ ਗਈਆਂ ਲਗਾਤਾਰ। ਮਾਹੌਲ ਫੇਰ ਉਹੀ 84 ਤੋਂ ਲੈ ਕੇ 95 ਤੱਕ ਦਾ ਜੋ ਦੌਰ ਪੰਜਾਬ ਨੇ ਦੇਖਿਆ, ਉਹ ਸਾਹਮਣੇ ਹੂ ਖੜਾ ਕਰ ਦਿੱਤਾ। ਇਹ ਉਸ ਮਾਹੌਲ ਦੇ ਵਿੱਚੋਂ ਕਿਵੇਂ ਗੁਜ਼ਰੇ? ਪੰਜਾਬ ਦੇ ਲੋਕ ਸੱਚੀ ਮੁੱਚੀ ਇਹਨਾਂ ਨੂੰ ਸੱਚੇ ਸਮਝ ਕੇ ਗੱਲਾਂ ਵਿੱਚ ਆ ਗਏ। ਇਹਨਾਂ ਨੇ ਲੋਕਾਂ ਨੂੰ ਬੜਾ ਭਾਰੀ ਧੋਖਾ ਦਿੱਤਾ ਹੈ। ਕਿਸਾਨੀ ਨੂੰ ਇਹ ਕਹਿੰਦਾ ਜੀ ਮੈਂ ਕਿਸਾਨ ਦਾ ਪੁੱਤ ਹੈ, ਤੁਸੀਂ ਮੈਨੂੰ ਜਿਤਾਓ। ਜਿੰਨਾ ਕਿਸਾਨੀ ਦਾ ਨੁਕਸਾਨ ਭਗਵੰਤ ਮਾਨ ਨੇ ਕੀਤਾ ਕਦੇ ਕਿਸੇ ਨੇ ਨਹੀਂ ਕੀਤਾ। 12,000 ਮੁਆਵਜ਼ਾ ਹੁੰਦਾ ਸੀ, ਮੈਂ 2-3 ਮਹੀਨੇ ਮੁੱਖ ਮੰਤਰੀ ਰਿਹਾ, 17,000 ਕਰਕੇ 17,000 ਦਾ ਜਿੰਨਾ ਨਰਮਾ ਮਾਲ ਵਿੱਚ ਖਰਾਬ ਹੋਇਆ ਸੀ ਸਭ ਨੂੰ ਮੁਆਵਜ਼ਾ 17,000 ਪਲੱਸ 10% ਉਹਨਾਂ ਦੇ ਚੋਗਿਆਂ ਨੂੰ ਲੇਬਰ ਨੂੰ ਵੀ ਦਿੱਤਾ। ਤੇ ਇਸ ਬੰਦੇ ਨੇ ਕਿਹਾ ਸੀ ਮੈਂ ਮੁਰਗੀਆਂ ਦੇ ਵੀ ਦੇਵਾਂਗਾ, ਆਂਡਿਆਂ ਦੇ ਵੀ ਦੇਵਾਂਗਾ। 5 ਰੁਪਏ ਕਿਸੇ ਦੇ ਹੱਥ 'ਤੇ ਮੁਆਵਜ਼ਾ ਨਹੀਂ ਰੱਖਿਆ। ਮੁਆਵਜ਼ਾ 17,000 ਤੋਂ ਘਟਾ ਕੇ 6700 ਕਰਤਾ। ਕਿਸਾਨਾਂ ਦੀ ਉਹ ਕਟਾਈ ਕੀਤੀ ਹੈ ਇਹਨੇ। ਹਰਿਆਣੇ 'ਚੋਂ ਆ ਕੇ ਇੱਧਰ ਗੋਲੀਆਂ ਚਲਾਈਆਂ, ਸਾਡੇ ਕਿਸਾਨ ਮਾਰਿਆ ਗਿਆ, ਸਾਡੇ ਉੱਥੇ ਨੌਜਵਾਨ ਔਰ ਕਿਸਾਨ ਫੱਟੜ ਹੋਏ।
ਕਿਸੇ ਤੇ ਇਹਨੇ ਕੋਈ ਕਾਰਵਾਈ ਨਹੀਂ ਕੀਤੀ। ਜੀ ਸਿੱਖੀ ਦੇ ਖਿਲਾਫ ਇਹ ਕਹਿੰਦਾ ਸੀ ਮੈਂ ਸਿੱਖ ਹਾਂ। ਇਹਨੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਗ੍ਰੰਥੀ ਦੱਸਿਆ। ਇਹਨੇ SGPC ਦਾ ਐਕਟ ਅਮੈਂਡ ਕੀਤਾ ਜਿਹੜਾ ਅੱਜ ਤੱਕ ਨਾ ਕਾਂਗਰਸ ਕਰ ਸਕੀ, ਨਾ BJP ਕਰ ਸਕੀ, ਨਾ ਅੰਗਰੇਜ਼ ਕਰ ਸਕੇ। ਔਰ ਇਹ ਸੰਧੀ ਸੀ ਕਿ SGPC ਦਾ ਜਿਹੜਾ 1925 ਦਾ ਸਿੱਖ ਐਕਟ ਹੈ ਉਹਨੂੰ ਤੁਸੀਂ ਅਮੈਂਡ ਨਹੀਂ ਕਰ ਸਕਦੇ ਬਿਨਾਂ ਕੌਨਫੀਡੈਂਸ ਲਏ ਵੇ SGPC ਨੂੰ ਜਾਂ ਸਿੱਖ ਕੌਮ ਨੂੰ। ਇਸ ਨੇ ਲੋਕਾਂ ਦੇ ਨਾਲ ਗਰਦਾਰੀ ਕੀਤੀ, ਸਿੱਖਾਂ ਦੇ ਨਾਲ। ਸਿੱਖਾਂ ਦੇ ਕਾਨੂੰਨ ਨੂੰ ਇਹਨੇ ਅਮੈਂਡ ਕੀਤਾ। ਅਜਿਹੇ ਬੰਦੇ ਨੂੰ ਕਿਆ ਰਗੜ ਕੇ ਫੋੜੇ ਪਰ ਲਾਣਾ? ਕਿੱਧਰ ਦਾ ਇਹ ਸਿੱਖ ਹੈ, ਕਿੱਧਰ ਦਾ ਇਹ ਕਿਸਾਨ ਹੈ? ਇਹ ਦੁਸ਼ਮਣ ਹੈ ਇਹਨਾਂ ਜਮਾਤਾਂ ਦਾ। ਇਸ ਬੰਦੇ ਦਾ ਕਿਆ ਦੀਨ ਧਨ ਮੈਨੂੰ ਨਹੀਂ ਪਤਾ, ਲੇਕਿਨ ਇਹ ਸਿੱਖ ਨਹੀਂ ਹੈ, ਇਹ ਕਿਸਾਨ ਨਹੀਂ ਹੈ, ਇਹ ਪੰਜਾਬ ਵਿਰੋਧੀ ਬੰਦਾ ਹੈ। ਤੁਸੀਂ ਕਹਿ ਰਹੇ ਹੋ ਕਿ ਸਿੱਖ ਨਹੀਂ, ਕਿਸਾਨ ਨਹੀਂ, ਪਰ ਮੁੱਖ ਮੰਤਰੀ ਸਾਹਿਬ ਤਾਂ ਇਹ ਕਹਿੰਦੇ ਕਿ ਅਸੀਂ ਰਾਤ ਨੂੰ 2-2 ਵਜੇ ਤੱਕ ਮੀਟਿੰਗਾਂ ਕਰਵਾਉਂਦੇ ਰਹੇ ਹਾਂ ਕਿਸਾਨਾਂ ਦੀਆਂ। ਅੱਜ ਤੱਕ ਕਿਹੜਾ ਮੁੱਖ ਮੰਤਰੀ ਜਿਹੜਾ ਰਾਤ ਨੂੰ 2-2 ਵਜੇ ਤੱਕ ਉੱਠਦਾ ਰਿਹਾ? ਹਾਲਾਂਕਿ ਅਸੀਂ ਤੁਹਾਨੂੰ ਦੇਖਦੇ ਰਹੇ ਹਾਂ, ਤੁਸੀਂ ਚੱਲਦੇ ਫਿਰਦੇ ਰਹੇ ਹੋਗੇ। ਉਹ ਕਹਿੰਦਾ ਜੀ ਮੈਂ ਵਕੀਲ ਬਣਿਆ, ਇਹੀ ਕਹਿੰਦਾ ਕਿਸਾਨਾਂ ਦਾ। ਇਹੋ ਜਿਹੇ ਮਾੜੇ ਵਕੀਲ ਤੇ ਕਿਆ ਕਰਾਉਣਾ ਹੈ ਜਿਹੜਾ ਸਾਰੇ ਕੇਸ ਹਾਰ ਜਾਵੇ? ਉਹ ਇਹੋ ਜਿਹੇ ਵਕੀਲ ਨੂੰ ਕਰਨਾ ਚਾਹੀਦਾ। ਅਜਿਹੇ ਮੀਡੀਏਟਰ, ਇਹੋ ਜਿਹੇ ਲੀਡਰ ਤੋਂ ਕਿਆ ਕਰਾਉਣਾ ਜਿਹੜਾ ਆਪਣੇ ਬੰਦਿਆਂ ਪਰ ਤਾਂ ਚਲਵਾਵੇ ਗੋਲੀਆਂ, ਉਹਨਾਂ ਨੂੰ ਕਰੇ ਫੱਟੜ, ਉਹਨਾਂ ਪਰ ਅਥਰੂ ਗੈਸ ਚੱਲੇ ਤੇ ਦੂਜਿਆਂ ਤੇ ਕੋਈ ਕਾਰਵਾਈ ਨਾ ਬਾਈ ਨਾ ਕਰੇ। ਜਿਹੜਾ ਜਲੰਧਰ ਸੀਟ ਆ ਇਸ ਨੂੰ ਕਾਫੀ ਹੌਟ ਸੀਟ ਮੰਨਿਆ ਗਿਆ। ਜਦੋਂ ਬਾਈ ਇਲੈਕਸ਼ਨ ਹੋਈ ਉਦੋਂ ਚੌਧਰੀ ਪਰਿਵਾਰ ਤੁਹਾਡੇ ਨਾਲ ਹਿੱਕ ਠੋਕ ਕੇ ਖੜਾ ਸੀ। ਚੌਧਰੀ ਪਰਿਵਾਰ ਨੂੰ ਟਿਕਟ ਦਿੱਤੀ ਗਈ। ਇਸ ਵਾਰ ਜਿਹੜਾ ਕਿ ਉਹ ਵੀ ਬਦਲ ਚੁੱਕੇ ਨੇ। ਇਹ ਚੌਧਰੀ ਪਰਿਵਾਰ ਦੇ ਨਾਲ ਮੈਂ ਖੜਾ ਸੀ ਹਿੱਕ ਠੋਕ ਕੇ ਜਦੋਂ ਉਹਨਾਂ ਨੂੰ ਟਿਕਟ ਮਿਲੀ। ਮੌਕੇ ਦੀ ਸਰਕਾਰ ਨੂੰ ਕਿਵੇਂ ਦੇਖਦੇ ਹੋ? ਜਿਹੜੇ ਵੱਡੇ ਵੱਡੇ ਵਾਅਦੇ ਗਰੰਟੀਆਂ ਦੇ ਕੇ ਸਰਕਾਰ ਆਈ, ਉਹ ਗਰੰਟੀਆਂ ਦੇ ਵਿੱਚੋਂ ਕਿੰਨੀਆਂ ਗਰੰਟੀਆਂ ਪੂਰੀਆਂ ਹੋਈਆਂ? ਕਿਉਂਕਿ ਤੁਸੀਂ ਇੱਕ ਚੋਣ ਕੰਪੇਨ ਕਰ ਰਹੇ ਹੋ, ਲੋਕਾਂ ਦੇ ਵਿੱਚ ਵਿਚਰਦੇ ਹੋ। 26 ਜਨਵਰੀ ਦਾ ਤੇ 15 ਅਗਸਤ ਦਾ ਇੱਕ ਐਸਾ ਦਿਨ ਹੁੰਦਾ ਸੰਵਿਧਾਨ ਦਾ ਜਦੋਂ ਮੁੱਖ ਮੰਤਰੀ ਸਟੇਜ ਤੇ ਖੜ ਕੇ ਆਪਣੀਆਂ ਸਰਕਾਰ ਦੀਆਂ ਉਪਲਬਧੀਆਂ ਗਿਣਾਉਂਦਾ ਹੈ। ਪਰ ਮੁੱਖ ਮੰਤਰੀ ਕੋਲ ਕੋਈ ਸਰਕਾਰ ਦੀ ਉਪਲਬਧੀ ਗਿਣਾਉਣ ਨੂੰ ਹੈ ਹੀ ਨਹੀਂ ਸੀ। ਉਹ ਆਪਣੀ ਉਪਲਬਧੀ ਗਿਣਾਉਣ ਲੱਗ ਗਿਆ। ਕਹਿੰਦਾ ਜੀ ਮੇਰੇ ਖੁਸ਼ੀ ਆਉਣ ਵਾਲੀ ਹੈ। ਉਹ ਯਾਰ ਤੂੰ ਸਰਕਾਰ ਦੀ ਗੱਲ ਕਰ। ਥੋੜੇ ਦਿਨਾਂ ਬਾਅਦ ਉਹਦੇ ਬੱਚਾ ਹੋਇਆ ਤਾਂ ਮੈਨੂੰ ਪੱਤਰਕਾਰ ਕਹਿੰਦੇ ਬਈ ਜੀ ਉਹਨਾਂ ਦੇ ਬੱਚਾ ਹੋਇਆ, ਤੁਹਾਡਾ ਕਿਆ ਕਹਿਣਾ? ਮੈਂ ਕਿਹਾ ਜੀ ਉਹਨਾਂ ਨੇ ਐਲਾਨ ਕੀਤਾ ਸੀ ਕਿ ਬੱਚਾ ਹੋਣਾ ਹੈ ਤੇ ਅੱਜ ਬੱਚਾ ਹੋਇਆ। ਮੈਂ ਉਹਨਾਂ ਨੂੰ ਵਧਾਈ ਦਿੰਦਾ, ਪਰ 2 ਸਾਲ ਤੋਂ ਪਹਿਲੇ ਹੀ ਐਲਾਨ ਹੈ ਜਿਹੜਾ ਉਹਨਾਂ ਦਾ ਪੂਰਾ ਹੋਇਆ, ਹੋਰ ਤਾਂ ਕੁਝ ਕੀਤਾ ਨਹੀਂ। ਕਿ ਤੁਸੀਂ ਕਹਿੰਦੇ ਹੋ ਕਿ ਆਮ ਆਦਮੀ ਨੇ ਕੀ ਕੀਤਾ? ਇਹਨਾਂ ਨੇ 2 ਸਾਲ ਦੇ ਵਿੱਚ ਨੁਕਸਾਨ ਕੀਤਾ ਪੰਜਾਬ ਦਾ। 80,000 ਕਰੋੜ ਕਰਜ਼ਾ ਲੈ ਲਿਆ, 1 ਰੁਪਈਆ ਥੱਲੇ ਕਿਤੇ ਲੱਗਿਆ ਵਾ ਨਹੀਂ ਲੱਗਦਾ। ਇਸ ਕਰਕੇ ਇਹਨਾਂ ਨੇ ਸਾਡੇ ਪੈਸੇ ਜਹਾਜ਼ਾਂ ਦੇ ਧੂਏ 'ਚ ਰੋਲਤੇ। ਇਹਨਾਂ ਨੇ ਆਮ ਆਦਮੀ ਪਾਰਟੀ ਦੀ ਮਸ਼ਹੂਰੀਆਂ ਕਰਨ ਵਾਸਤੇ ਸਾਡਾ ਪੈਸਾ ਖਤਮ ਕਰਤਾ। ਇਹ ਲੋਕ ਕਿਸੇ ਤਰ੍ਹਾਂ ਵੀ ਪੰਜਾਬ ਦੇ ਪ੍ਰਸ਼ਾਸਕ ਰਾਜੇ ਜਾਂ ਮੁੱਖ ਮੰਤਰੀ ਰਹਿਣ ਦੇ ਕਾਬਿਲ ਨਹੀਂ ਹੈ। ਜਿਹੜੇ ਕਹਿੰਦੇ ਸੀ ਖੜਾਂਗੇ ਨਾ ਤੇਰੇ ਛੱਡ ਕੇ ਮੈਦਾਨ ਭੱਜ ਗਏ, ਤੁਸੀਂ ਵੀ ਪਿਛਲੀ ਇੰਟਰਵਿਊ ਦੇ ਵਿੱਚ ਇੱਕ ਜ਼ਿਕਰ ਕੀਤਾ। ਉਹ ਕਿਹੜੇ ਬੰਦੇ ਸੀ ਜਿਹੜੇ ਮੈਦਾਨ ਛੱਡ ਕੇ ਭੱਜ ਗਏ ਸੀ? ਮੌਸਮ ਵਾਂਗੂ ਬਦਲ ਗਏ, ਅਸੀਂ ਰੁੱਖਾਂ ਵਾਂਗੂ ਖੜੇ ਰਹੇ। ਲੋਕ ਉਸੇ ਤਰ੍ਹਾਂ ਖੜੇ ਆ ਰੁੱਖਾਂ ਵਾਂਗੂ। ਲੋਕ ਪਾਰਟੀ ਦੀ ਮਦਦ ਕਰ ਰਹੇ ਆ। ਜਿਵੇਂ ਪੰਜਾਬ ਦੇ ਮੌਸਮ ਬਦਲ ਰਹੇ ਨੇ, ਉਵੇਂ ਜ਼ਿਕਰੀ ਸਿਆਸਤਦਾਨ ਵੀ ਬਦਲ ਰਹੇ ਨੇ। ਤੁਹਾਡੇ ਅਜ਼ੀਜ਼ ਰਹੇ ਦਲਵੀਰ ਸਿੰਘ ਗੋਲਡੀ, ਉਹ ਵੀ ਆਮ ਆਦਮੀ ਪਾਰਟੀ ਚਲੇ ਗਏ। ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਦੇ ਵੱਲੋਂ ਕੱਲ ਇੱਕ ਕੰਪੇਨ ਕਰੀ ਜਾ ਰਹੀ ਸੀ, ਕਹਿ ਰਹੇ ਸੀ ਕਿ ਦੂਜੀਆਂ ਪਾਰਟੀਆਂ ਨੂੰ ਲੀਡਰ ਹੀ ਨਹੀਂ ਮਿਲ ਰਹੇ, ਉਹ ਸਾਡੇ ਤੋਂ ਮੰਗ ਰਹੇ ਨੇ ਲੀਡਰ। ਕਹਿੰਦੇ ਛੱਜ ਤਾਂ ਬੋਲੇ, ਛਾਨਣੇ ਵੀ ਬੋਲੇ। ਤੁਸੀਂ ਦੱਸੋ, ਇੱਥੇ ਬਾਈ ਇਲੈਕਸ਼ਨ ਆਈ, ਇਹਨਾਂ ਨੂੰ ਬੰਦਾ ਨਹੀਂ ਮਿਲਿਆ, ਇਹਨਾਂ ਨੇ ਕਾਂਗਰਸ ਚੋਂ ਰਿੰਕੂ ਲਿਆ। ਉਸ ਤੋਂ ਬਾਅਦ ਹੁਣ ਫੇਰ ਰਿੰਕੂ ਇਹਨਾਂ ਨੂੰ ਛੱਡ ਕੇ ਚਲੇ ਗਿਆ, ਫੇਰ ਬੰਦਾ ਨਹੀਂ ਮਿਲਿਆ, ਇਹਨਾਂ ਨੇ ਅਕਾਲੀਆਂ ਨੂੰ ਲਿਆ। ਮੈਂ ਪਹਿਲਾਂ ਕਿਹਾ ਸੀ ਸ਼ਰਾਬੀ ਨੂੰ ਤਾਂ ਕੋਈ ਨਿਆਣਾ ਨਹੀਂ ਫੜਾਉਂਦਾ, ਆਪਾਂ ਪੰਜਾਬ ਸਾਂਭੀ ਜਾਂਦੇ ਹਾਂ। ਤੇ ਅੱਜ ਪੰਜਾਬ ਦਾ ਇੰਨਾ ਬੜਾ ਨੁਕਸਾਨ ਹੋ ਗਿਆ। ਪਿਛਲੇ 2 ਸਾਲ ਕਾਲੇ ਅੱਖਰਾਂ 'ਚ ਲਿਖਣ ਵਾਲੇ ਸਾਲ ਬਣ ਗਏ ਤੇ ਜੇ ਇਹ ਹੋਰ ਥੋੜੀ ਦੇਰ ਰਹਿ ਗਏ ਤਾਂ ਇਹ ਪੰਜਾਬ ਨੂੰ ਬਿਲਕੁਲ ਮਲੀਆ ਮੀਟ ਕਰ ਦੇਣਗੇ। ਇਹਨਾਂ ਨੇ ਲੋਕਾਂ ਨੂੰ ਬੜਾ ਭਾਰੀ ਧੋਖਾ ਦਿੱਤਾ ਹੈ। ਕਿਸਾਨੀ ਨੂੰ ਇਹ ਕਹਿੰਦਾ ਜੀ ਮੈਂ ਕਿਸਾਨ ਦਾ ਪੁੱਤ, ਤੁਸੀਂ ਮੈਨੂੰ ਜਿਤਾਓ। ਜਿੰਨਾ ਕਿਸਾਨੀ ਦਾ ਨੁਕਸਾਨ ਭਗਵੰਤ ਮਾਨ ਨੇ ਕੀਤਾ ਕਦੇ ਕਿਸੇ ਨੇ ਨਹੀਂ ਕੀਤਾ। ਤੇ ਇਸ ਬੰਦੇ ਨੇ ਕਿਹਾ ਸੀ ਮੈਂ ਮੁਰਗੀਆਂ ਦੇ ਵੀ ਦੇਵਾਂਗਾ, ਆਂਡਿਆਂ ਦੇ ਵੀ ਦੇਵਾਂਗਾ। 5 ਰੁਪਏ ਕਿਸੇ ਦੇ ਹੱਥ ਦੇ ਮੁਆਵਜ਼ਾ ਨਹੀਂ ਰੱਖਿਆ। ਮੁਆਵਜ਼ਾ 17,000 ਤੋਂ ਘਟਾ ਕੇ 6700 ਕਰਤਾ। ਸਿੱਖੀ ਦੇ ਖਿਲਾਫ ਇਹ ਕਹਿੰਦਾ ਸੀ ਮੈਂ ਸਿੱਖ ਹਾਂ। ਇਹਨੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਗ੍ਰੰਥੀ ਦੱਸਿਆ।
ਸਿੱਖਾਂ ਦੇ ਕਾਨੂੰਨ ਨੂੰ ਇਹਨੇ ਅਮੈਂਡ ਕੀਤਾ। ਅਜਿਹੇ ਬੰਦੇ ਨੂੰ ਕਿਆ ਰਗੜ ਕੇ ਫੋੜੇ ਪਰ ਲਾਣਾ? ਕਿੱਧਰ ਦਾ ਇਹ ਸਿੱਖ ਹੈ? ਸਿਰ ਤੇ ਤਾਜ ਵੇਖਣ ਨੂੰ ਜਵਾਨਾ ਰੁਕ ਗਿਆ ਏ, ਫਿਰ ਉਹੀ ਪਰਵਾਜ਼ ਵੇਖਣ ਨੂੰ। ਤਾਂ ਵਾਕਈ ਜਿਹੜਾ ਕਿ ਜਵਾਨਾ ਇੱਕ ਸਮੇਂ ਦੇ ਲਈ ਰੁਕ ਗਿਆ ਸੀ ਕਿ ਸਰਦਾਰ ਚਰਨਜੀਤ ਸਿੰਘ ਚੰਨੀ ਜਿਹੜੇ ਕਿ ਸਾਬਕਾ ਮੁੱਖ ਮੰਤਰੀ ਨੇ, ਫਿਰ ਕਦੋਂ ਲੋਕਾਂ ਦੇ ਵਿੱਚ ਵਿਚਰਨਗੇ, ਕਦੋਂ ਜਿਹੜਾ ਕਿ ਸਾਡੇ ਮੁੱਦਿਆਂ ਦੀ ਗੱਲ ਕਰਨਗੇ। ਤਾਂ ਸਾਡੇ ਨਾਲ ਅੱਜ ਸਾਬਕਾ CM ਮੌਜੂਦ ਨੇ। ਚੰਨੀ ਸਾਹਿਬ, ਬਹੁਤ ਬਹੁਤ ਸਵਾਗਤ ਆ। ਵਾਹਿਗੁਰੂ ਜੀ ਕਾ ਖਾਲਸਾ। ਧੰਨਵਾਦ। ਜਿਵੇਂ ਮੈਂ ਸ਼ੁਰੂਆਤ ਦੇ ਵਿੱਚ ਕਿਹਾ ਕਿ ਕਲੇਜੇ ਤੀਰ ਵੇਖਣ ਨੂੰ, ਸਿਰ ਤੇ ਤਾਜ ਵੇਖਣ ਨੂੰ ਜਵਾਨਾ ਰੁਕ ਗਿਆ ਏ, ਫਿਰ ਉਹੀ ਪਰਵਾਜ਼ ਵੇਖਣ ਨੂੰ। ਵਾਕਈ ਜਵਾਨਾ ਰੁਕ ਗਿਆ ਸੀ ਇੱਕ ਸਮੇਂ ਦੇ ਲਈ। ਪਰਮਾਤਮਾ ਦੀ ਮੌਜ ਹੁੰਦੀ ਹੈ, ਉਹ ਜਿੱਥੇ ਰੱਖਦਾ ਉੱਥੇ ਬੰਦੇ ਨੂੰ ਰਹਿਣਾ ਚਾਹੀਦਾ। ਤਾਂ ਇੱਕ ਵਾਰ ਜ਼ਰੂਰ ਹਾਰ ਦੇ ਕਾਰਨ ਔਰ ਕੰਮ ਨਹੀਂ ਸੀ ਲੋਕਾਂ ਵਾਸਤੇ, ਲੇਕਿਨ ਮੈਂ ਫਿਰ ਵੀ ਲੋਕਾਂ 'ਚ ਵਿਚਰਦਾ ਰਿਹਾ ਅਤੇ ਅੱਜ ਫਿਰ ਮੌਕਾ ਲੋਕ ਔਰ ਪਰਮਾਤਮਾ ਵੱਲੋਂ ਦਿੱਤਾ ਜਾ ਰਿਹਾ ਅਤੇ ਇਲੈਕਸ਼ਨ ਦਾ ਟਿਕਟ ਮਿਲਿਆ। ਜਲੰਧਰ ਵਿੱਚ ਆਇਆ, ਵੱਡਾ ਉਤਸ਼ਾਹ ਜਿਹੜਾ ਹੈ ਲੋਕਾਂ ਦਾ ਦੇਖਣ ਨੂੰ ਮਿਲ ਰਿਹਾ ਇੱਥੇ, ਅਤੇ ਲੋਕ ਆਪ ਉਮੜ ਕੇ ਮੀਟਿੰਗਾਂ ਕਰਾ ਰਹੇ। ਮੇਰੀ ਇਲੈਕਸ਼ਨ ਲੋਕ ਹੀ ਚਲਾ ਰਹੇ, ਮੈਂ ਨਹੀਂ ਚਲਾ ਰਿਹਾ, ਅਤੇ ਵੱਡੇ ਪੱਧਰ 'ਤੇ ਮੈਨੂੰ ਰੁਝਾਨ ਦਿਖ ਰਿਹਾ। ਚੰਨੀ ਸਾਹਿਬ, ਜਿਹੜਾ ਜਲੰਧਰ ਸੀਟ ਆ, ਇਸ ਨੂੰ ਕਾਫੀ ਹੌਟ ਸੀਟ ਮੰਨਿਆ ਗਿਆ। ਜਦੋਂ ਬਾਈ ਇਲੈਕਸ਼ਨ ਹੋਈ ਉਦੋਂ ਚੌਧਰੀ ਪਰਿਵਾਰ ਤੁਹਾਡੇ ਨਾਲ ਹਿੱਕ ਠੋਕ ਕੇ ਖੜਾ ਸੀ, ਚੌਧਰੀ ਪਰਿਵਾਰ ਨੂੰ ਟਿਕਟ ਦਿੱਤੀ ਗਈ। ਇਸ ਵਾਰ ਜਿਹੜਾ ਕਿ ਉਹ ਵੀ ਬਦਲ ਚੁੱਕੇ ਨੇ। ਨਹੀਂ, ਚੌਧਰੀ ਪਰਿਵਾਰ ਦੇ ਨਾਲ ਮੈਂ ਖੜਾ ਸੀ ਇੱਕ ਠੋਕ ਕੇ। ਜਦੋਂ ਉਹਨਾਂ ਨੂੰ ਟਿਕਟ ਮਿਲੀ ਤਾਂ ਉਹਨਾਂ ਨੇ ਮੈਨੂੰ ਕਿਹਾ ਸੀ ਕਿ ਅਸੀਂ ਤੁਹਾਡੇ ਘਰ ਆਉਣਾ ਹੈ ਤੁਹਾਨੂੰ ਕਹਿਣ ਵਾਸਤੇ। ਮੈਂ ਕਿਹਾ ਵੀ ਤੁਹਾਨੂੰ ਆਉਣ ਦੀ ਕੀ ਲੋੜ ਹੈ, ਤੁਹਾਨੂੰ ਪਾਰਟੀ ਨੇ ਟਿਕਟ ਦੇ ਦਿੱਤੀ, ਮੈਂ ਆ ਰਿਹਾ। ਅਤੇ ਮੈਂ ਇੱਥੇ ਆ ਕੇ ਉਹਨਾਂ ਦੀ ਪੂਰੀ ਮਦਦ ਕੀਤੀ। ਲੇਕਿਨ ਉਹ ਕਿਸੇ ਮੈਨੂੰ ਇਹ ਲੱਗਦਾ ਕਿ ਉਹ ਸਿਰਫ ਇੰਨਾ ਹੀ ਚਾਹੁੰਦੇ ਕਿ ਉਹਨਾਂ ਦੇ ਪਰਿਵਾਰ ਵਿੱਚ ਹੀ ਸਭ ਕੁਝ ਰਹੇ। ਉਹਨਾਂ ਦੇ ਪਰਿਵਾਰ 'ਚ ਇੱਕ MLA ਹੈਗਾ ਅਤੇ MP ਵੀ ਪਹਿਲਾਂ ਰਿਹਾ, ਅਤੇ ਹੁਣ ਮਾਤਾ ਜੀ ਬਜ਼ੁਰਗ ਵੀ ਹੋ ਗਏ ਹੈ। ਸੋ ਜ਼ਰੂਰੀ ਨਹੀਂ ਸੀ ਕਿ ਉਹਨਾਂ ਨੂੰ ਟਿਕਟ ਮਿਲਦਾ। ਉਹਨਾਂ ਨੂੰ ਇਹ ਰੀਕਨਸਾਈਲ ਕਰਨਾ ਚਾਹੀਦਾ ਸੀ ਅਤੇ ਅੱਗੇ ਵਧਣਾ ਚਾਹੀਦਾ ਸੀ। ਚੰਨੀ ਸਾਹਿਬ, ਮੌਕੇ ਦੀ ਸਰਕਾਰ ਨੂੰ ਕਿਵੇਂ ਦੇਖਦੇ ਹੋ? ਜਿਹੜੇ ਵੱਡੇ ਵੱਡੇ ਵਾਅਦੇ ਗਰੰਟੀਆਂ ਦੇ ਕੇ ਸਰਕਾਰ ਆਈ, ਉਹ ਗਰੰਟੀਆਂ ਦੇ ਵਿੱਚੋਂ ਕਿੰਨੀਆਂ ਗਰੰਟੀਆਂ ਪੂਰੀਆਂ ਹੋਈਆਂ? ਕਿਉਂਕਿ ਤੁਸੀਂ ਇੱਕ ਚੋਣ ਕੰਪੇਨ ਕਰ ਰਹੇ ਹੋ, ਲੋਕਾਂ ਦੇ ਵਿੱਚ ਵਿਚਰਦੇ ਹੋ। ਪਿਛਲੀ 26 ਜਨਵਰੀ ਨੂੰ ਮੈਂ ਦੇਖਿਆ ਸੀ ਕਿ 26 ਜਨਵਰੀ ਦਾ ਅਤੇ 15 ਅਗਸਤ ਦਾ ਇੱਕ ਐਸਾ ਦਿਨ ਹੁੰਦਾ ਸੰਵਿਧਾਨ ਦਾ, ਜਦੋਂ ਮੁੱਖ ਮੰਤਰੀ ਸਟੇਜ 'ਤੇ ਖੜ੍ਹ ਕੇ ਆਪਣੀਆਂ ਸਰਕਾਰ ਦੀਆਂ ਉਪਲਬਧੀਆਂ ਗਿਣਾਉਂਦਾ। ਪਰ ਮੁੱਖ ਮੰਤਰੀ ਕੋਲ ਕੋਈ ਸਰਕਾਰ ਦੀ ਉਪਲਬਧੀ ਗਿਣਾਉਣ ਨੂੰ ਹੈ ਹੀ ਨਹੀਂ ਸੀ। ਉਹ ਆਪਣੀ ਉਪਲਬਧੀ ਗਿਣਾਉਣ ਲੱਗ ਗਿਆ। ਕਹਿੰਦਾ ਜੀ ਮੇਰੇ ਖੁਸ਼ੀ ਆਉਣ ਵਾਲੀ ਹੈ। ਉਹ ਯਾਰ, ਤੂੰ ਸਰਕਾਰ ਦੀ ਗੱਲ ਕਰ। ਥੋੜ੍ਹੇ ਦਿਨਾਂ ਬਾਅਦ ਉਹਦੇ ਬੱਚਾ ਹੋਇਆ ਤਾਂ ਮੈਨੂੰ ਪੱਤਰਕਾਰ ਕਹਿੰਦੇ, ਬਈ ਜੀ ਉਹਨਾਂ ਦੇ ਬੱਚਾ ਹੋਇਆ, ਤੁਹਾਡਾ ਕਿਆ ਕਹਿਣਾ? ਮੈਂ ਕਿਹਾ ਜੀ ਉਹਨਾਂ ਨੇ ਐਲਾਨ ਕੀਤਾ ਸੀ ਕਿ ਬੱਚਾ ਹੋਣਾ ਅਤੇ ਅੱਜ ਬੱਚਾ ਹੋਇਆ, ਮੈਂ ਉਹਨਾਂ ਨੂੰ ਵਧਾਈ ਦਿੰਦਾ। ਪਰ 2 ਸਾਲ 'ਚ ਪਹਿਲੇ ਹੀ ਐਲਾਨ ਹੈ ਜਿਹੜਾ ਉਹਨਾਂ ਦਾ ਪੂਰਾ ਹੋਇਆ, ਹੋਰ ਤਾਂ ਕੁਝ ਕੀਤਾ ਨਹੀਂ। ਤੁਸੀਂ ਤਾਂ ਮੈਨੂੰ ਦੱਸੋ, ਕਿਸੇ ਪੰਚਾਇਤ ਦੇ ਹੱਥ 'ਤੇ 5 ਰੁਪਏ ਨਹੀਂ ਰੱਖੇ, ਕਿਸੇ ਕਾਰਪੋਰੇਸ਼ਨ ਨੂੰ ਪੈਸੇ ਨਹੀਂ ਦਿੱਤੇ। ਔਰ ਬਾਹਰ ਕਿਸ ਤਰ੍ਹਾਂ ਕੂੜਾ ਪਿਆ ਜਲੰਧਰ ਦੇ ਵਿੱਚ। ਨਸ਼ਿਆਂ ਦੀ ਇੰਨੀ ਭਰਮਾਰ ਹੋ ਗਈ ਹੈ। ਇਹ ਕਹਿੰਦੇ ਸੀ ਅਸੀਂ ਇਨਕਲਾਬੀ ਹੈ, ਨਸ਼ਾ ਖਤਮ ਕਰ ਦਾਂਗੇ। ਇੱਥੇ ਜਲੰਧਰ ਦੇ ਵਿੱਚ ਸਭ ਤੋਂ ਬੜਾ ਇਸ਼ੂ ਹੀ ਨਸ਼ਿਆਂ ਦਾ ਹੈ। ਮਾਵਾਂ, ਭੈਣਾਂ, ਬੱਚੇ, ਨੌਜਵਾਨ ਮੁੰਡੇ ਮੇਰੇ ਸਾਹਮਣੇ ਖੜੇ ਹੋ ਜਾਂਦੇ, ਜੀ ਸਾਡਾ ਨਸ਼ਾ ਖਤਮ ਕਰੋ। ਇਸ ਤਰੀਕੇ ਦੇ ਨਾਲ ਇੱਥੇ ਇਹਨਾਂ ਦੇ ਆਪਣੇ ਲੀਡਰ ਨਸ਼ਾ ਵੇਚ ਬਕਵਾ ਰਹੇ ਹੈ, ਜਿਹਦੇ ਕਰਕੇ ਇੱਥੇ ਅਰਾਜਕਤਾ ਫੈਲੀ ਹੋਈ ਹੈ। ਲੁੱਟਾਂ ਖੋਹਾਂ ਹੋ ਰਹੀਆਂ ਇੱਥੇ, ਦੜਾ ਸੱਟਾ ਚੱਲਦਾ ਇੱਥੇ, ਲਾਟਰੀ ਦਾ ਸਿਸਟਮ ਚੱਲਦਾ। ਜਿੰਨੀਆਂ ਕੁਰੀਤੀਆਂ ਸਮਾਜ ਦੇ ਵਿੱਚ ਹੋ ਸਕਦੀਆਂ ਉਸ ਤੋਂ ਵੀ ਜ਼ਿਆਦਾ ਇੱਥੇ ਜਲੰਧਰ ਦੇ ਵਿੱਚ ਇਹਨਾਂ ਦੇ ਆਪਣੇ ਲੀਡਰਾਂ ਵੱਲੋਂ ਫੈਲਾਈਆਂ ਜਾ ਰਹੀਆਂ, ਜਿਹਦੇ ਨਾਲ ਲੋਕ ਬੜੇ ਤੰਗ ਹੈ। ਅਤੇ ਇਸ ਕਰਕੇ ਕਿ ਤੁਸੀਂ ਕਹਿੰਦੇ ਹੋ ਕਿ ਆਮ ਆਦਮੀ ਨੇ ਕੀ ਕੀਤਾ, ਇਹਨਾਂ ਨੇ 2 ਸਾਲ ਦੇ ਵਿੱਚ ਨੁਕਸਾਨ ਕੀਤਾ ਪੰਜਾਬ ਦਾ। 80,000 ਕਰੋੜ ਕਰਜ਼ਾ ਲੈ ਲਿਆ, 1 ਰੁਪਈਆ ਥੱਲੇ ਕਿਤੇ ਲੱਗਿਆ ਵਾ ਨਹੀਂ ਲੱਗਦਾ। ਇਸ ਕਰਕੇ ਇਹਨਾਂ ਨੇ ਸਾਡੇ ਪੈਸੇ ਜਹਾਜ਼ਾਂ ਦੇ ਧੂਏ 'ਚ ਰੋਲਤੇ। ਇਹਨਾਂ ਨੇ ਆਮ ਆਦਮੀ ਪਾਰਟੀ ਦੀ ਮਸ਼ਹੂਰੀਆਂ ਕਰਨ ਵਾਸਤੇ ਸਾਡਾ ਪੈਸਾ ਖਤਮ ਕਰਤਾ। ਇਹ ਲੋਕ ਕਿਸੇ ਤਰ੍ਹਾਂ ਵੀ ਪੰਜਾਬ ਦੇ ਪ੍ਰਸ਼ਾਸਕ ਰਾਜੇ ਜਾਂ ਮੁੱਖ ਮੰਤਰੀ ਰਹਿਣ ਦੇ ਕਾਬਿਲ ਨਹੀਂ ਹੈ। ਜਿਹੜੇ ਕਹਿੰਦੇ ਸੀ ਖੜਾਂਗੇ ਨਾ ਤੇਰੇ, ਛੱਡ ਕੇ ਮੈਦਾਨ ਭੱਜ ਗਏ। ਤੁਸੀਂ ਵੀ ਪਿਛਲੀ ਇੰਟਰਵਿਊ ਦੇ ਵਿੱਚ ਇੱਕ ਜ਼ਿਕਰ ਕੀਤਾ, ਤੋ ਕਿਹੜੇ ਬੰਦੇ ਸੀ ਜਿਹੜੇ ਮੈਦਾਨ ਛੱਡ ਕੇ ਭੱਜ ਗਏ? ਨਹੀਂ, ਉਹ ਤਾਂ ਕਿਸੇ ਨੇ ਇਹਦੇ ਬਾਰੇ ਪੁੱਛਿਆ ਸੀ, ਚੌਧਰੀ ਬਾਰੇ। ਜਾਂ ਸਾਡੇ ਅਸਲ ਦੇ ਵਿੱਚ 2-3 ਲੀਡਰ ਜ਼ਰੂਰ ਗਏ ਹੈ, ਵਰਕਰ ਕੋਈ ਨਹੀਂ ਖੜਾ, ਲੋਕ ਉੱਥੇ ਖੜੇ ਹੈ। ਕਹਿੰਦਾ ਉਹ ਮੌਸਮ ਵਾਂਗੂ ਬਦਲ ਗਏ, ਅਸੀਂ ਰੁੱਖਾਂ ਵਾਂਗੂ ਖੜੇ ਰਹੇ। ਲੋਕ ਉਸੇ ਤਰ੍ਹਾਂ ਖੜੇ ਹੈ ਰੁੱਖਾਂ ਵਾਂਗੂ,
ਲੋਕ ਪਾਰਟੀ ਦੀ ਮਦਦ ਕਰ ਰਹੇ ਹੈ। ਕਿਸੇ ਲੋਕਾਂ ਨੇ ਸਾਬਤ ਕਰਤਾ ਕਿ ਅਸੀਂ ਤੁਹਾਨੂੰ ਲੀਡਰ ਬਣਾਉਂਦੇ ਹੋ, ਤੁਸੀਂ ਸਾਨੂੰ ਵੋਟਰ ਨਹੀਂ ਬਣਾਉਂਦੇ। ਤੇ ਲੋਕ ਨੇ ਇਹ ਵੀ ਸਾਬਤ ਕਰਤਾ ਕਿ ਜੇ ਤੁਸੀਂ ਬਦਲੋਗੇ ਤਾਂ ਅਸੀਂ ਨਹੀਂ ਬਦਲਦੇ, ਅਸੀਂ ਆਪਣੀ ਪਾਰਟੀ ਔਰ ਸਮਾਜ ਔਰ ਲੋਕਾਂ ਦੀ ਬਿਹਤਰੀ ਵਾਸਤੇ ਖੜੇ ਹਾਂ। ਜਿਵੇਂ ਪੰਜਾਬ ਦੇ ਮੌਸਮ ਬਦਲ ਰਹੇ ਨੇ, ਉਵੇਂ ਜ਼ਿਕਰੀ ਸਿਆਸਤਦਾਨ ਵੀ ਬਦਲ ਰਹੇ ਨੇ। ਤੁਹਾਡੇ ਅਜ਼ੀਜ਼ ਰਹੇ ਦਲਵੀਰ ਸਿੰਘ ਗੋਲਡੀ, ਉਹ ਵੀ ਆਮ ਆਦਮੀ ਪਾਰਟੀ 'ਚ ਚਲੇ ਗਏ। ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਦੇ ਵੱਲੋਂ ਕੱਲ ਇੱਕ ਕੰਪੇਨ ਕਰੀ ਜਾ ਰਹੀ ਸੀ, ਕਹਿ ਰਹੇ ਸੀ ਕਿ ਦੂਜੀਆਂ ਪਾਰਟੀਆਂ ਨੂੰ ਲੀਡਰ ਹੀ ਨਹੀਂ ਮਿਲ ਰਹੇ, ਉਹ ਸਾਡੇ ਤੋਂ ਮੰਗ ਰਹੇ ਨੇ ਲੀਡਰ। ਭਗਵੰਤ ਮਾਨ ਕਹਿ ਰਿਹਾ ਸੀ ਇਹ ਕਹਿੰਦੇ ਛੱਜ ਤਾਂ ਬੋਲੇ, ਛਾਨਣੀ ਵੀ ਬੋਲੇ। ਤੁਸੀਂ ਦੱਸੋ, ਇੱਥੇ ਬਾਈ ਇਲੈਕਸ਼ਨ ਆਈ, ਇਹਨਾਂ ਨੂੰ ਬੰਦਾ ਨਹੀਂ ਮਿਲਿਆ, ਇਹਨਾਂ ਨੇ ਕਾਂਗਰਸ ਚੋਂ ਰਿੰਕੂ ਲਿਆ। ਉਸ ਤੋਂ ਬਾਅਦ ਹੁਣ ਫੇਰ ਰਿੰਕੂ ਇਹਨਾਂ ਨੂੰ ਛੱਡ ਕੇ ਚਲੇ ਗਿਆ, ਫੇਰ ਬੰਦਾ ਨਹੀਂ ਮਿਲਿਆ, ਇਹਨਾਂ ਨੇ ਅਕਾਲੀਆਂ ਚੋਂ ਟੀਨੂ ਲਿਆ। ਆ ਹੁਸ਼ਿਆਰਪੁਰ ਦੇ ਵਿੱਚ ਇਹ ਚੱਬੇਵਾਲ ਨੂੰ ਕਾਂਗਰਸ ਚੋਂ ਲਿਆ ਕੇ ਖੜਾ ਕੀਤਾ ਹੈ। ਫਤਿਹਗੜ੍ਹ ਸਾਹਿਬ ਦੇ ਵਿੱਚ ਕਾਂਗਰਸ ਚੋਂ ਜੀਪੀ ਨੂੰ ਲਿਜਾ ਕੇ ਖੜਾ ਕੀਤਾ ਹੈ। ਮੈਂ ਪੁੱਛਣਾ ਚਾਹੁੰਦਾ ਹਾਂ ਕਿ ਬੰਦੇ ਤਾਂ ਤੁਹਾਨੂੰ ਨਹੀਂ ਮਿਲ ਰਹੇ, ਪਰ ਮੈਂ ਇਹ ਵੀ ਪੁੱਛਣਾ ਚਾਹੁੰਦਾ ਕਿ ਜਿਹੜੇ ਇਨਕਲਾਬ ਦੇ ਨਾਅਰੇ ਥੱਲੇ ਨੌਜਵਾਨ ਆਏ ਸੀ ਤੁਹਾਡੇ ਕੋਲ, ਜਿਨ੍ਹਾਂ ਨੇ ਆਪਣੇ ਘਰ ਦਾ ਦਾਅ 'ਤੇ ਲਾਤੇ, ਜਿਨ੍ਹਾਂ ਨੇ ਆਪਣੀ ਸਾਰਾ ਕੁਝ ਦਾਅ 'ਤੇ ਲਾ ਕੇ ਪਾਰਟੀ ਨੂੰ ਇਹ ਸਮਝ ਕੇ ਤਗੜਾ ਕੀਤਾ ਕਿ ਤੁਸੀਂ ਇਨਕਲਾਬੀ ਹੋ, ਉਹਨਾਂ ਨੂੰ ਕਿਉਂ ਨਹੀਂ ਟਿਕਟ? ਕਿਉਂ ਨੌਜਵਾਨਾਂ ਨੂੰ ਤੁਸੀਂ ਬਰਗਲਾ ਕੇ ਪਿੱਛੇ ਤਾਂ ਲਾਇਆ, ਲੇਕਿਨ ਟਿਕਟਾਂ ਨਹੀਂ? ਟਿਕਟਾਂ ਤੁਸੀਂ ਫੇਰ ਬਾਹਰ ਤੋਂ ਲਿਆ ਕੇ ਦਿੰਦੇ ਹੋ। ਤੁਸੀਂ ਪਹਿਲਾਂ ਕਹਿੰਦੇ ਸੀ ਅਸੀਂ ਤਾਂ ਫੜੀ ਵਾਲੇ ਨੂੰ ਵੀ MLA ਮੰਤਰੀ ਬਣਾ ਦਿੰਦੇ, ਹੁਣ ਕਿਉਂ ਨਹੀਂ ਦਿੱਤੀ ਉਹਨਾਂ ਨੂੰ ਟਿਕਟਾਂ ਜਿਹੜੇ ਤੁਹਾਡੇ ਪਿੱਛੇ ਲੱਗੇ ਹੋਏ ਸੀ? ਇਹਨਾਂ ਦੀਆਂ ਇਹ ਕਹਿੰਦੇ ਸੀ ਅਸੀਂ ਕਿਸੇ ਨਾਲ ਅਲਾਇੰਸ ਨਹੀਂ ਕਰਦੇ, ਹੁਣ ਕਾਂਗਰਸ ਨਾਲ ਵੀ ਕੀਤਾ ਹੋਇਆ, ਇਹ ਇੰਡੀਆ ਅਲਾਇੰਸ ਵਿੱਚ ਵੀ ਹੈਗੇ। ਇਹ ਕਹਿੰਦੇ ਸੀ ਅਸੀਂ ਬਾਹਰੋਂ ਬੰਦਾ ਨਹੀਂ ਲਿਆਉਂਦੇ, ਇਹ ਕਹਿੰਦੇ ਸੀ ਅਸੀਂ VIP ਕਲਚਰ ਖਤਮ ਕਰ ਦਾਂਗੇ, ਇਹ ਕਹਿੰਦੇ ਜੀ ਅਸੀਂ ਕਰਪਸ਼ਨ ਨਹੀਂ ਕਰਾਂਗੇ। ਇੱਥੇ ਦੁਨੀਆ ਭਰ ਦੀ ਕਰਪਸ਼ਨ ਹੋ ਰਹੀ, ਦੁਨੀਆ ਭਰ ਦੇ ਨਸ਼ੇ ਵਿਕ ਰਹੇ। ਕਿਹੜੀ ਆਈਡੀਓਲੋਜੀ ਪਰ ਭਗਵੰਤ ਮਾਨ ਖੜਾ ਹੈ? ਕਰ ਕਿਆ ਰਿਹਾ ਹੈ? ਮੈਂ ਪਹਿਲਾਂ ਕਿਹਾ ਸੀ ਸ਼ਰਾਬੀ ਨੂੰ ਤਾਂ ਕੋਈ ਨਿਆਣਾ ਨਹੀਂ ਫੜਾਉਂਦਾ, ਆਪਾਂ ਪੰਜਾਬ ਸਾਂਭੀ ਜਾਂਦੇ ਹਾਂ। ਤੇ ਅੱਜ ਪੰਜਾਬ ਦਾ ਇੰਨਾ ਬੜਾ ਨੁਕਸਾਨ ਹੋ ਗਿਆ, ਪਿਛਲੇ 2 ਸਾਲ ਕਾਲੇ ਅੱਖਰਾਂ 'ਚ ਲਿਖਣ ਵਾਲੇ ਸਾਲ ਬਣ ਗਏ ਆ। ਤੇ ਜੇ ਇਹ ਹੋਰ ਥੋੜ੍ਹੀ ਦੇਰ ਰਹਿ ਗਏ ਤਾਂ ਇਹ ਪੰਜਾਬ ਨੂੰ ਬਿਲਕੁਲ ਮਲੀਆ ਮੇਟ ਕਰ ਦੇਣਗੇ। ਮੈਂ ਇਹ ਦੱਸ ਰਿਹਾ ਤੁਹਾਨੂੰ ਕਿ ਆਹ 4 ਤਰੀਕ ਲੰਘਣੀ ਹੈ, 2 ਮਹੀਨੇ ਦੇ ਵਿੱਚ ਇਹ ਜਿਹੜੀ ਸਰਕਾਰ ਹੈ ਚਲਦੀ ਹੋ ਜਾਣੀ ਹੈ, ਗਿਰ ਜਾਣੀ ਹੈ। ਪੰਜਾਬ ਦੇ ਪੁੱਤਾਂ ਦੇ ਉੱਪਰ NSA ਲੱਗ ਗਈ, ਪੰਜਾਬ ਦੇ ਪੁੱਤਾਂ ਨੂੰ ਡਿਬਰੂਗੜ੍ਹ ਦੇ ਵਿੱਚ ਭੇਜ ਦਿੱਤਾ ਗਿਆ, ਜੇਲ੍ਹਾਂ ਭਰ ਦਿੱਤੀਆਂ ਗਈਆਂ ਲਗਾਤਾਰ। ਮਾਹੌਲ ਫਿਰ ਉਹੀ 84 ਤੋਂ ਲੈ ਕੇ 95 ਤੱਕ ਦਾ ਜੋ ਦੌਰ ਪੰਜਾਬ ਨੇ ਦੇਖਿਆ, ਉਹ ਸਾਹਮਣੇ ਹੂ ਖੜਾ ਕਰ ਦਿੱਤਾ। ਉਸ ਮਾਹੌਲ ਦੇ ਵਿੱਚੋਂ ਕਿਵੇਂ ਗੁਜ਼ਰੇ ਪੰਜਾਬ ਦੇ ਲੋਕ? ਸੱਚੀ ਮੁੱਚੀ ਇਹਨਾਂ ਨੂੰ ਸੱਚੇ ਸਮਝ ਕੇ ਗੱਲਾਂ ਵਿੱਚ ਆ ਗਏ। ਇਹਨਾਂ ਨੇ ਲੋਕਾਂ ਨੂੰ ਬੜਾ ਭਾਰੀ ਧੋਖਾ ਦਿੱਤਾ ਹੈ। ਕਿਸਾਨੀ ਨੂੰ ਇਹ ਕਹਿੰਦਾ ਜੀ ਮੈਂ ਕਿਸਾਨ ਦਾ ਪੁੱਤ ਹੈ, ਤੁਸੀਂ ਮੈਨੂੰ ਜਿਤਾਓ। ਜਿੰਨਾ ਕਿਸਾਨੀ ਦਾ ਨੁਕਸਾਨ ਭਗਵੰਤ ਮਾਨ ਨੇ ਕੀਤਾ ਕਦੇ ਕਿਸੇ ਨੇ ਨਹੀਂ ਕੀਤਾ। 12,000 ਮੁਆਵਜ਼ਾ ਹੁੰਦਾ ਸੀ, ਮੈਂ 2-3 ਮਹੀਨੇ ਮੁੱਖ ਮੰਤਰੀ ਰਿਹਾ, 17,000 ਕਰਕੇ 17,000 ਦਾ ਜਿੰਨਾ ਨਰਮਾ ਮਾਲ ਵਿੱਚ ਖਰਾਬ ਹੋਇਆ ਸੀ ਸਭ ਨੂੰ ਮੁਆਵਜ਼ਾ 17,000 ਪਲੱਸ 10% ਉਹਨਾਂ ਦੇ ਚੋਗਿਆਂ ਨੂੰ ਲੇਬਰ ਨੂੰ ਵੀ ਦਿੱਤਾ। ਤੇ ਇਸ ਬੰਦੇ ਨੇ ਕਿਹਾ ਸੀ ਮੈਂ ਮੁਰਗੀਆਂ ਦੇ ਵੀ ਦੇਵਾਂਗਾ, ਆਂਡਿਆਂ ਦੇ ਵੀ ਦੇਵਾਂਗਾ। 5 ਰੁਪਏ ਕਿਸੇ ਦੇ ਹੱਥ ਦੇ ਮੁਆਵਜ਼ਾ ਨਹੀਂ ਰੱਖਿਆ। ਮੁਆਵਜ਼ਾ 17,000 ਤੋਂ ਘਟਾ ਕੇ 6700 ਕਰਤਾ। ਕਿਸਾਨਾਂ ਦੀ ਉਹ ਕਟਾਈ ਕੀਤੀ ਹੈ ਇਹਨੇ। ਹਰਿਆਣੇ 'ਚੋਂ ਆ ਕੇ ਇੱਧਰ ਗੋਲੀਆਂ ਚਲਾਈਆਂ, ਸਾਡੇ ਕਿਸਾਨ ਮਾਰਿਆ ਗਿਆ, ਸਾਡੇ ਉੱਥੇ ਨੌਜਵਾਨ ਔਰ ਕਿਸਾਨ ਫੱਟੜ ਹੋਏ, ਕਿਸੇ 'ਤੇ ਇਹਨੇ ਕੋਈ ਕਾਰਵਾਈ ਨਹੀਂ ਕੀਤੀ। ਸਿੱਖੀ ਦੇ ਖਿਲਾਫ ਇਹ ਕਹਿੰਦਾ ਸੀ ਮੈਂ ਸਿੱਖ ਹਾਂ। ਇਹਨੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਗ੍ਰੰਥੀ ਦੱਸਿਆ। ਇਹਨੇ SGPC ਦਾ ਐਕਟ ਅਮੈਂਡ ਕੀਤਾ ਜਿਹੜਾ ਅੱਜ ਤੱਕ ਨਾ ਕਾਂਗਰਸ ਕਰ ਸਕੀ, ਨਾ BJP ਕਰ ਸਕੀ, ਨਾ ਅੰਗਰੇਜ਼ ਕਰ ਸਕੇ। ਔਰ ਇਹ ਸੰਧੀ ਸੀ ਕਿ SGPC ਦਾ ਜਿਹੜਾ 1925 ਦਾ ਸਿੱਖ ਐਕਟ ਹੈ ਉਹਨੂੰ ਤੁਸੀਂ ਅਮੈਂਡ ਨਹੀਂ ਕਰ ਸਕਦੇ ਬਿਨਾਂ ਕੌਨਫੀਡੈਂਸ ਲਏ ਵੇ SGPC ਨੂੰ ਜਾਂ ਸਿੱਖ ਕੌਮ ਨੂੰ। ਇਸ ਨੇ ਲੋਕਾਂ ਦੇ ਨਾਲ ਗਰਦਾਰੀ ਕੀਤੀ, ਸਿੱਖਾਂ ਦੇ ਨਾਲ। ਸਿੱਖਾਂ ਦੇ ਕਾਨੂੰਨ ਨੂੰ ਇਹਨੇ ਅਮੈਂਡ ਕੀਤਾ। ਅਜਿਹੇ ਬੰਦੇ ਨੂੰ ਕਿਆ ਰਗੜ ਕੇ ਫੋੜੇ ਪਰ ਲਾਣਾ? ਕਿੱਧਰ ਦਾ ਇਹ ਸਿੱਖ ਹੈ, ਕਿੱਧਰ ਦਾ ਇਹ ਕਿਸਾਨ ਹੈ? ਇਹ ਦੁਸ਼ਮਣ ਹੈ ਇਹਨਾਂ ਜਮਾਤਾਂ ਦਾ। ਇਸ ਬੰਦੇ ਦਾ ਕਿਆ ਦੀਨ ਧਨ ਮੈਨੂੰ ਨਹੀਂ ਪਤਾ, ਲੇਕਿਨ ਇਹ ਸਿੱਖ ਨਹੀਂ ਹੈ, ਇਹ ਕਿਸਾਨ ਨਹੀਂ ਹੈ, ਇਹ ਪੰਜਾਬ ਵਿਰੋਧੀ ਬੰਦਾ ਹੈ। ਤੁਸੀਂ ਕਹਿ ਰਹੇ ਹੋ ਕਿ ਸਿੱਖ ਨਹੀਂ, ਕਿਸਾਨ ਨਹੀਂ, ਪਰ ਮੁੱਖ ਮੰਤਰੀ ਸਾਹਿਬ ਤਾਂ ਇਹ ਕਹਿੰਦੇ ਕਿ ਅਸੀਂ ਰਾਤ ਨੂੰ 2-2 ਵਜੇ ਤੱਕ ਮੀਟਿੰਗਾਂ ਕਰਵਾਉਂਦੇ ਰਹੇ ਹਾਂ ਕਿਸਾਨਾਂ ਦੀਆਂ। ਅੱਜ ਤੱਕ ਕਿਹੜਾ ਮੁੱਖ ਮੰਤਰੀ ਜਿਹੜਾ ਰਾਤ ਨੂੰ 2-2 ਵਜੇ ਤੱਕ ਉੱਠਦਾ ਰਿਹਾ? ਹਾਲਾਂਕਿ ਅਸੀਂ ਤੁਹਾਨੂੰ ਦੇਖਦੇ ਰਹੇ ਹਾਂ, ਤੁਸੀਂ ਚੱਲਦੇ ਫਿਰਦੇ ਰਹੇ ਹੋਗੇ। ਉਹ ਕਹਿੰਦਾ ਜੀ ਮੈਂ ਵਕੀਲ ਬਣਿਆ, ਇਹੀ ਕਹਿੰਦਾ ਕਿਸਾਨਾਂ ਦਾ। ਇਹੋ ਜਿਹੇ ਮਾੜੇ ਵਕੀਲ ਤੇ ਕਿਆ ਕਰਾਉਣਾ ਹੈ?
ਜਿਹੜਾ ਸਾਰੇ ਕੇਸ ਹਾਰ ਜਾਵੇ, ਉਹ ਇਹੋ ਜਿਹੇ ਵਕੀਲ ਨੂੰ ਕਰਨਾ ਚਾਹੀਦਾ। ਅਜਿਹੇ ਮੀਡੀਏਟਰ, ਇਹੋ ਜਿਹੇ ਲੀਡਰ ਤੋਂ ਕਿਆ ਕਰਾਉਣਾ, ਜਿਹੜਾ ਆਪਣੇ ਬੰਦਿਆਂ ਪਰ ਤਾਂ ਚਲਵਾਵੇ ਗੋਲੀਆਂ, ਉਹਨਾਂ ਨੂੰ ਕਰੇ ਫੱਟੜ, ਉਹਨਾਂ ਪਰ ਅਥਰੂ ਗੈਸ ਚੱਲੇ ਤੇ ਦੂਜਿਆਂ ਤੇ ਕੋਈ ਕਾਰਵਾਈ ਨਾ ਬਾਈ ਨਾ ਕਰੇ। ਜਿਹੜਾ ਜਲੰਧਰ ਸੀਟ ਆ, ਇਸ ਨੂੰ ਕਾਫੀ ਹੌਟ ਸੀਟ ਮੰਨਿਆ ਗਿਆ। ਜਦੋਂ ਬਾਈ ਇਲੈਕਸ਼ਨ ਹੋਈ ਉਦੋਂ ਚੌਧਰੀ ਪਰਿਵਾਰ ਤੁਹਾਡੇ ਨਾਲ ਹਿੱਕ ਠੋਕ ਕੇ ਖੜਾ ਸੀ। ਚੌਧਰੀ ਪਰਿਵਾਰ ਨੂੰ ਟਿਕਟ ਦਿੱਤੀ ਗਈ, ਇਸ ਵਾਰ ਜਿਹੜਾ ਕਿ ਉਹ ਵੀ ਬਦਲ ਚੁੱਕੇ ਨੇ। ਇਹ ਚੌਧਰੀ ਪਰਿਵਾਰ ਦੇ ਨਾਲ ਮੈਂ ਖੜਾ ਸੀ ਇੱਕ ਠੋਕ ਕੇ, ਜਦੋਂ ਉਹਨਾਂ ਨੂੰ ਟਿਕਟ ਮਿਲੀ। ਇਹਨਾਂ ਮੌਕੇ ਦੀ ਸਰਕਾਰ ਨੂੰ ਕਿਵੇਂ ਦੇਖਦੇ ਹੋ? ਜਿਹੜੇ ਵੱਡੇ ਵੱਡੇ ਵਾਅਦੇ ਗਰੰਟੀਆਂ ਦੇ ਕੇ ਸਰਕਾਰ ਆਈ, ਉਹ ਗਰੰਟੀਆਂ ਦੇ ਵਿੱਚੋਂ ਕਿੰਨੀਆਂ ਗਰੰਟੀਆਂ ਪੂਰੀਆਂ ਹੋਈਆਂ? ਕਿਉਂਕਿ ਤੁਸੀਂ ਇੱਕ ਚੋਣ ਕੰਪੇਨ ਕਰ ਰਹੇ ਹੋ, ਲੋਕਾਂ ਦੇ ਵਿੱਚ ਵਿਚਰਦੇ ਹੋ। 26 ਜਨਵਰੀ ਦਾ ਤੇ 15 ਅਗਸਤ ਦਾ ਇੱਕ ਐਸਾ ਦਿਨ ਹੁੰਦਾ ਸੰਵਿਧਾਨ ਦਾ, ਜਦੋਂ ਮੁੱਖ ਮੰਤਰੀ ਸਟੇਜ ਤੇ ਖੜ ਕੇ ਆਪਣੀਆਂ ਸਰਕਾਰ ਦੀਆਂ ਉਪਲਬਧੀਆਂ ਗਿਣਾਉਂਦਾ ਹੈ। ਪਰ ਮੁੱਖ ਮੰਤਰੀ ਕੋਲ ਕੋਈ ਸਰਕਾਰ ਦੀ ਉਪਲਬਧੀ ਗਿਣਾਉਣ ਨੂੰ ਹੈ ਹੀ ਨਹੀਂ ਸੀ, ਉਹ ਆਪਣੀ ਉਪਲਬਧੀ ਗਿਣਾਉਣ ਲੱਗ ਗਿਆ। ਕਹਿੰਦਾ ਜੀ ਮੇਰੇ ਖੁਸ਼ੀ ਆਉਣ ਵਾਲੀ ਹੈ। ਉਹ ਯਾਰ ਤੂੰ ਸਰਕਾਰ ਦੀ ਗੱਲ ਕਰ। ਥੋੜੇ ਦਿਨਾਂ ਬਾਅਦ ਉਹਦੇ ਬੱਚਾ ਹੋਇਆ ਤਾਂ ਮੈਨੂੰ ਪੱਤਰਕਾਰ ਕਹਿੰਦੇ ਬਈ ਜੀ ਉਹਨਾਂ ਦੇ ਬੱਚਾ ਹੋਇਆ, ਤੁਹਾਡਾ ਕਿਆ ਕਹਿਣਾ? ਮੈਂ ਕਿਹਾ ਜੀ ਉਹਨਾਂ ਨੇ ਐਲਾਨ ਕੀਤਾ ਸੀ ਕਿ ਬੱਚਾ ਹੋਣਾ ਹੈ ਤੇ ਅੱਜ ਬੱਚਾ ਹੋਇਆ, ਮੈਂ ਉਹਨਾਂ ਨੂੰ ਵਧਾਈ ਦਿੰਦਾ। ਪਰ 2 ਸਾਲ ਤੋਂ ਪਹਿਲੇ ਹੀ ਐਲਾਨ ਹੈ ਜਿਹੜਾ ਉਹਨਾਂ ਦਾ ਪੂਰਾ ਹੋਇਆ, ਹੋਰ ਤਾਂ ਕੁਝ ਕੀਤਾ ਨਹੀਂ। ਕਿ ਤੁਸੀਂ ਕਹਿੰਦੇ ਹੋ ਕਿ ਆਮ ਆਦਮੀ ਨੇ ਕੀ ਕੀਤਾ? ਇਹਨਾਂ ਨੇ 2 ਸਾਲ ਦੇ ਵਿੱਚ ਨੁਕਸਾਨ ਕੀਤਾ ਪੰਜਾਬ ਦਾ। 80,000 ਕਰੋੜ ਕਰਜ਼ਾ ਲੈ ਲਿਆ, 1 ਰੁਪਈਆ ਥੱਲੇ ਕਿਤੇ ਲੱਗਿਆ ਵਾ ਨਹੀਂ ਲੱਗਦਾ। ਇਸ ਕਰਕੇ ਇਹਨਾਂ ਨੇ ਸਾਡੇ ਪੈਸੇ ਜਹਾਜ਼ਾਂ ਦੇ ਧੂਏ 'ਚ ਰੋਲਤੇ। ਇਹਨਾਂ ਨੇ ਆਮ ਆਦਮੀ ਪਾਰਟੀ ਦੀ ਮਸ਼ਹੂਰੀਆਂ ਕਰਨ ਵਾਸਤੇ ਸਾਡਾ ਪੈਸਾ ਖਤਮ ਕਰਤਾ। ਇਹ ਲੋਕ ਕਿਸੇ ਤਰ੍ਹਾਂ ਵੀ ਪੰਜਾਬ ਦੇ ਪ੍ਰਸ਼ਾਸਕ ਰਾਜੇ ਜਾਂ ਮੁੱਖ ਮੰਤਰੀ ਰਹਿਣ ਦੇ ਕਾਬਿਲ ਨਹੀਂ ਹੈ। ਜਿਹੜੇ ਕਹਿੰਦੇ ਸੀ ਖੜਾਂਗੇ ਨਾ ਤੇਰੇ ਛੱਡ ਕੇ ਮੈਦਾਨ ਭੱਜ ਗਏ, ਤੁਸੀਂ ਵੀ ਪਿਛਲੀ ਇੰਟਰਵਿਊ ਦੇ ਵਿੱਚ ਇੱਕ ਜ਼ਿਕਰ ਕੀਤਾ, ਉਹ ਕਿਹੜੇ ਬੰਦੇ ਸੀ ਜਿਹੜੇ ਮੈਦਾਨ ਛੱਡ ਕੇ ਭੱਜ ਗਏ? ਮੌਸਮ ਵਾਂਗੂ ਬਦਲ ਗਏ, ਅਸੀਂ ਰੁੱਖਾਂ ਵਾਂਗੂ ਖੜੇ ਰਹੇ। ਲੋਕ ਉਸੇ ਤਰ੍ਹਾਂ ਖੜੇ ਆ ਰੁੱਖਾਂ ਵਾਂਗੂ, ਲੋਕ ਪਾਰਟੀ ਦੀ ਮਦਦ ਕਰ ਰਹੇ ਆ। ਜਿਵੇਂ ਪੰਜਾਬ ਦੇ ਮੌਸਮ ਬਦਲ ਰਹੇ ਨੇ, ਉਵੇਂ ਜ਼ਿਕਰੀ ਸਿਆਸਤਦਾਨ ਵੀ ਬਦਲ ਰਹੇ ਨੇ। ਤੁਹਾਡੇ ਅਜ਼ੀਜ਼ ਰਹੇ ਦਲਵੀਰ ਸਿੰਘ ਗੋਲਡੀ, ਉਹ ਵੀ ਆਮ ਆਦਮੀ ਪਾਰਟੀ ਚਲੇ ਗਏ। ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਦੇ ਵੱਲੋਂ ਕੱਲ ਇੱਕ ਕੰਪੇਨ ਕਰੀ ਜਾ ਰਹੀ ਸੀ, ਕਹਿ ਰਹੇ ਸੀ ਕਿ ਦੂਜੀਆਂ ਪਾਰਟੀਆਂ ਨੂੰ ਲੀਡਰ ਹੀ ਨਹੀਂ ਮਿਲ ਰਹੇ, ਉਹ ਸਾਡੇ ਤੋਂ ਮੰਗ ਰਹੇ ਨੇ ਲੀਡਰ। ਕਹਿੰਦੇ ਛੱਜ ਤਾਂ ਬੋਲੇ, ਛਾਨਣੀ ਵੀ ਬੋਲੇ। ਤੁਸੀਂ ਦੱਸੋ, ਇੱਥੇ ਬਾਈ ਇਲੈਕਸ਼ਨ ਆਈ, ਇਹਨਾਂ ਨੂੰ ਬੰਦਾ ਨਹੀਂ ਮਿਲਿਆ, ਇਹਨਾਂ ਨੇ ਕਾਂਗਰਸ ਚੋਂ ਰਿੰਕੂ ਲਿਆ। ਉਸ ਤੋਂ ਬਾਅਦ ਹੁਣ ਫੇਰ ਰਿੰਕੂ ਇਹਨਾਂ ਨੂੰ ਛੱਡ ਕੇ ਚਲੇ ਗਿਆ, ਫੇਰ ਬੰਦਾ ਨਹੀਂ ਮਿਲਿਆ, ਇਹਨਾਂ ਨੇ ਅਕਾਲੀਆਂ ਚੋਂ ਰਿੰਕੂ ਲਿਆ। ਮੈਂ ਪਹਿਲਾਂ ਕਿਹਾ ਸੀ ਸ਼ਰਾਬੀ ਨੂੰ ਤਾਂ ਕੋਈ ਨਿਆਣਾ ਨਹੀਂ ਫੜਾਉਂਦਾ, ਆਪਾਂ ਪੰਜਾਬ ਸਾਂਭੀ ਜਾਂਦੇ ਹਾਂ। ਤੇ ਅੱਜ ਪੰਜਾਬ ਦਾ ਇੰਨਾ ਬੜਾ ਨੁਕਸਾਨ ਹੋ ਗਿਆ। ਪਿਛਲੇ 2 ਸਾਲ ਕਾਲੇ ਅੱਖਰਾਂ 'ਚ ਲਿਖਣ ਵਾਲੇ ਸਾਲ ਬਣ ਗਏ ਆ, ਤੇ ਜੇ ਇਹ ਹੋਰ ਥੋੜੀ ਦੇਰ ਰਹਿ ਗਏ ਤਾਂ ਇਹ ਪੰਜਾਬ ਨੂੰ ਬਿਲਕੁਲ ਮਲੀਆ ਮੀਟ ਕਰ ਦੇਣਗੇ। ਇਹਨਾਂ ਨੇ ਲੋਕਾਂ ਨੂੰ ਬੜਾ ਭਾਰੀ ਧੋਖਾ ਦਿੱਤਾ ਹੈ। ਕਿਸਾਨੀ ਨੂੰ ਇਹ ਕਹਿੰਦਾ ਜੀ ਮੈਂ ਕਿਸਾਨ ਦਾ ਪੁੱਤ, ਤੁਸੀਂ ਮੈਨੂੰ ਜਿਤਾਓ। ਜਿੰਨਾ ਕਿਸਾਨੀ ਦਾ ਨੁਕਸਾਨ ਭਗਵੰਤ ਮਾਨ ਨੇ ਕੀਤਾ, ਕਦੇ ਕਿਸੇ ਨੇ ਨਹੀਂ ਕੀਤਾ। ਤੇ ਇਸ ਬੰਦੇ ਨੇ ਕਿਹਾ ਸੀ ਮੈਂ ਮੁਰਗੀਆਂ ਦੇ ਵੀ ਦੇਵਾਂਗਾ, ਆਂਡਿਆਂ ਦੇ ਵੀ ਦੇਵਾਂਗਾ। 5 ਰੁਪਏ ਕਿਸੇ ਦੇ ਹੱਥ ਦੇ ਮੁਆਵਜ਼ਾ ਨਹੀਂ ਰੱਖਿਆ। ਮੁਆਵਜ਼ਾ 17,000 ਤੋਂ ਘਟਾ ਕੇ 6700 ਕਰਤਾ। ਸਿੱਖੀ ਦੇ ਖਿਲਾਫ ਇਹ ਕਹਿੰਦਾ ਸੀ ਮੈਂ ਸਿੱਖ ਹਾਂ। ਇਹਨੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਗ੍ਰੰਥੀ ਦੱਸਿਆ। ਸਿੱਖਾਂ ਦੇ ਕਾਨੂੰਨ ਨੂੰ ਇਹਨੇ ਅਮੈਂਡ ਕੀਤਾ। ਅਜਿਹੇ ਬੰਦੇ ਨੂੰ ਕਿਆ ਰਗੜ ਕੇ ਫੋੜੇ ਪਰ ਲਾਣਾ? ਕਿੱਧਰ ਦਾ ਇਹ ਸਿੱਖ ਹੈ? ਸਿਰ ਤੇ ਤਾਜ ਵੇਖਣ ਨੂੰ ਜਵਾਨਾ ਰੁਕ ਗਿਆ ਏ, ਫਿਰ ਉਹੀ ਪਰਵਾਜ਼ ਵੇਖਣ ਨੂੰ। ਤਾਂ ਵਾਕਈ ਜਿਹੜਾ ਕਿ ਜਵਾਨਾ ਇੱਕ ਸਮੇਂ ਦੇ ਲਈ ਰੁਕ ਗਿਆ ਸੀ ਕਿ ਸਰਦਾਰ ਚਰਨਜੀਤ ਸਿੰਘ ਚੰਨੀ ਜਿਹੜੇ ਕਿ ਸਾਬਕਾ ਮੁੱਖ ਮੰਤਰੀ ਨੇ, ਫਿਰ ਕਦੋਂ ਲੋਕਾਂ ਦੇ ਵਿੱਚ ਵਿਚਰਨਗੇ, ਕਦੋਂ ਜਿਹੜਾ ਕਿ ਸਾਡੇ ਮੁੱਦਿਆਂ ਦੀ ਗੱਲ ਕਰਨਗੇ। ਤਾਂ ਸਾਡੇ ਨਾਲ ਅੱਜ ਸਾਬਕਾ CM ਮੌਜੂਦ ਨੇ। ਚੰਨੀ ਸਾਹਿਬ ਬਹੁਤ ਸਵਾਗਤ ਆ। ਵਾਹਿਗੁਰੂ ਜੀ ਕਾ ਖਾਲਸਾ। ਧੰਨਵਾਦ। ਜਿਵੇਂ ਮੈਂ ਸ਼ੁਰੂਆਤ ਦੇ ਵਿੱਚ ਕਿਹਾ ਕਿ ਕਲੇਜੇ ਤੀਰ ਵੇਖਣ ਨੂੰ, ਸਿਰ ਤੇ ਤਾਜ ਵੇਖਣ ਨੂੰ ਜਵਾਨਾ ਰੁਕ ਗਿਆ ਏ, ਫਿਰ ਉਹੀ ਪਰਵਾਜ਼ ਵੇਖਣ ਨੂੰ। ਵਾਕਈ ਜਵਾਨਾ ਰੁਕ ਗਿਆ ਸੀ ਇੱਕ ਸਮੇਂ ਦੇ ਲਈ। ਪਰਮਾਤਮਾ ਦੀ ਮੌਜ ਹੁੰਦੀ ਹੈ, ਉਹ ਜਿੱਥੇ ਰੱਖਦਾ ਉੱਥੇ ਬੰਦੇ ਨੂੰ ਰਹਿਣਾ ਚਾਹੀਦਾ। ਤਾਂ ਇੱਕ ਵਾਰ ਜ਼ਰੂਰ ਹਾਰ ਦੇ ਕਾਰਨ ਔਰ ਕੰਮ ਨਹੀਂ ਸੀ ਲੋਕਾਂ ਵਾਸਤੇ, ਲੇਕਿਨ ਮੈਂ ਫਿਰ ਵੀ ਲੋਕਾਂ 'ਚ ਵਿਚਰਦਾ ਰਿਹਾ। ਤੇ ਅੱਜ ਫਿਰ ਮੌਕਾ ਲੋਕ ਔਰ ਪਰਮਾਤਮਾ ਵੱਲੋਂ ਦਿੱਤਾ ਜਾ ਰਿਹਾ। ਤੇ ਇਲੈਕਸ਼ਨ ਦਾ ਟਿਕਟ ਮਿਲਿਆ, ਜਲੰਧਰ ਵਿੱਚ ਆਇਆ। ਵੱਡਾ ਉਤਸ਼ਾਹ ਜਿਹੜਾ ਹੈ ਲੋਕਾਂ ਦਾ ਦੇਖਣ ਨੂੰ ਮਿਲ ਰਿਹਾ ਇੱਥੇ। ਤੇ ਲੋਕ ਆਪ ਉਮੜ ਕੇ
ਮੀਟਿੰਗਾਂ ਕਰਾ ਰਹੇ। ਮੇਰੀ ਇਲੈਕਸ਼ਨ ਲੋਕ ਹੀ ਚਲਾ ਰਹੇ ਆ, ਮੈਂ ਨਹੀਂ ਚਲਾ ਰਿਹਾ, ਤੇ ਵੱਡੇ ਪੱਧਰ ਤੇ ਮੈਨੂੰ ਰੁਝਾਨ ਦਿਖ ਰਿਹਾ। ਚੰਨੀ ਸਾਹਿਬ, ਜਿਹੜਾ ਜਲੰਧਰ ਸੀਟ ਆ ਇਸ ਨੂੰ ਕਾਫੀ ਹੌਟ ਸੀਟ ਮੰਨਿਆ ਗਿਆ। ਜਦੋਂ ਬਾਈ ਇਲੈਕਸ਼ਨ ਹੋਈ ਉਦੋਂ ਚੌਧਰੀ ਪਰਿਵਾਰ ਤੁਹਾਡੇ ਨਾਲ ਹਿੱਕ ਠੋਕ ਕੇ ਖੜਾ ਸੀ, ਚੌਧਰੀ ਪਰਿਵਾਰ ਨੂੰ ਟਿਕਟ ਦਿੱਤੀ ਗਈ। ਇਸ ਵਾਰ ਜਿਹੜਾ ਕਿ ਉਹ ਵੀ ਬਦਲ ਚੁੱਕੇ ਨੇ। ਨਹੀਂ, ਚੌਧਰੀ ਪਰਿਵਾਰ ਦੇ ਨਾਲ ਮੈਂ ਖੜਾ ਸੀ ਇੱਕ ਠੋਕ ਕੇ। ਜਦੋਂ ਉਹਨਾਂ ਨੂੰ ਟਿਕਟ ਮਿਲੀ ਤਾਂ ਉਹਨਾਂ ਨੇ ਮੈਨੂੰ ਕਿਹਾ ਸੀ ਕਿ ਅਸੀਂ ਤੁਹਾਡੇ ਘਰ ਆਉਣਾ ਹੈ ਤੁਹਾਨੂੰ ਕਹਿਣ ਵਾਸਤੇ। ਮੈਂ ਕਿਹਾ ਵੀ ਤੁਹਾਨੂੰ ਆਉਣ ਦੀ ਕੀ ਲੋੜ ਹੈ, ਤੁਹਾਨੂੰ ਪਾਰਟੀ ਨੇ ਟਿਕਟ ਦੇ ਦਿੱਤੀ, ਮੈਂ ਆ ਰਿਹਾ। ਤੇ ਮੈਂ ਇੱਥੇ ਆ ਕੇ ਉਹਨਾਂ ਦੀ ਪੂਰੀ ਮਦਦ ਕੀਤੀ। ਲੇਕਿਨ ਉਹ ਕਿਸੇ ਮੈਨੂੰ ਇਹ ਲੱਗਦਾ ਕਿ ਉਹ ਸਿਰਫ ਇੰਨਾ ਹੀ ਚਾਹੁੰਦੇ ਕਿ ਉਹਨਾਂ ਦੇ ਪਰਿਵਾਰ ਵਿੱਚ ਹੀ ਸਭ ਕੁਝ ਰਹੇ। ਉਹਨਾਂ ਦੇ ਪਰਿਵਾਰ 'ਚ ਇੱਕ MLA ਹੈਗਾ ਤੇ MP ਵੀ ਪਹਿਲਾਂ ਰਿਹਾ ਤੇ ਹੁਣ ਮਾਤਾ ਜੀ ਬਜ਼ੁਰਗ ਵੀ ਹੋ ਗਏ ਹੈ। ਸੋ ਜ਼ਰੂਰੀ ਨਹੀਂ ਸੀ ਕਿ ਉਹਨਾਂ ਨੂੰ ਟਿਕਟ ਮਿਲਦਾ। ਉਹਨਾਂ ਨੂੰ ਇਹ ਰੀਕਨਸਾਈਲ ਕਰਨਾ ਚਾਹੀਦਾ ਸੀ ਤੇ ਅੱਗੇ ਵਧਣਾ ਚਾਹੀਦਾ ਸੀ। ਚੰਨੀ ਸਾਹਿਬ, ਮੌਕੇ ਦੀ ਸਰਕਾਰ ਨੂੰ ਕਿਵੇਂ ਦੇਖਦੇ ਹੋ? ਜਿਹੜੇ ਵੱਡੇ ਵੱਡੇ ਵਾਅਦੇ ਗਰੰਟੀਆਂ ਦੇ ਕੇ ਸਰਕਾਰ ਆਈ, ਉਹ ਗਰੰਟੀਆਂ ਦੇ ਵਿੱਚੋਂ ਕਿੰਨੀਆਂ ਗਰੰਟੀਆਂ ਪੂਰੀਆਂ ਹੋਈਆਂ? ਕਿਉਂਕਿ ਤੁਸੀਂ ਇੱਕ ਚੋਣ ਕੰਪੇਨ ਕਰ ਰਹੇ ਹੋ, ਲੋਕਾਂ ਦੇ ਵਿੱਚ ਵਿਚਰਦੇ ਹੋ। ਪਿਛਲੀ 26 ਜਨਵਰੀ ਨੂੰ ਮੈਂ ਦੇਖਿਆ ਸੀ ਕਿ 26 ਜਨਵਰੀ ਦਾ ਤੇ 15 ਅਗਸਤ ਦਾ ਇੱਕ ਐਸਾ ਦਿਨ ਹੁੰਦਾ ਸੰਵਿਧਾਨ ਦਾ ਜਦੋਂ ਮੁੱਖ ਮੰਤਰੀ ਸਟੇਜ ਤੇ ਖੜ ਕੇ ਆਪਣੀਆਂ ਸਰਕਾਰ ਦੀਆਂ ਉਪਲਬਧੀਆਂ ਗਿਣਾਉਂਦਾ ਹੈ। ਪਰ ਮੁੱਖ ਮੰਤਰੀ ਕੋਲ ਕੋਈ ਸਰਕਾਰ ਦੀ ਉਪਲਬਧੀ ਗਿਣਾਉਣ ਨੂੰ ਹੈ ਹੀ ਨਹੀਂ ਸੀ। ਉਹ ਆਪਣੀ ਉਪਲਬਧੀ ਗਿਣਾਉਣ ਲੱਗ ਗਿਆ। ਕਹਿੰਦਾ ਜੀ ਮੇਰੇ ਖੁਸ਼ੀ ਆਉਣ ਵਾਲੀ ਹੈ। ਉਹ ਯਾਰ ਤੂੰ ਸਰਕਾਰ ਦੀ ਗੱਲ ਕਰ। ਥੋੜੇ ਦਿਨਾਂ ਬਾਅਦ ਉਹਦੇ ਬੱਚਾ ਹੋਇਆ ਤਾਂ ਮੈਨੂੰ ਪੱਤਰਕਾਰ ਕਹਿੰਦੇ ਬਈ ਜੀ ਉਹਨਾਂ ਦੇ ਬੱਚਾ ਹੋਇਆ, ਤੁਹਾਡਾ ਕੀ ਕਹਿਣਾ? ਮੈਂ ਕਿਹਾ ਜੀ ਉਹਨਾਂ ਨੇ ਐਲਾਨ ਕੀਤਾ ਸੀ ਕਿ ਬੱਚਾ ਹੋਣਾ ਤੇ ਅੱਜ ਬੱਚਾ ਹੋਇਆ, ਮੈਂ ਉਹਨਾਂ ਨੂੰ ਵਧਾਈ ਦਿੰਦਾ। ਪਰ 2 ਸਾਲ 'ਚ ਪਹਿਲੇ ਹੀ ਐਲਾਨ ਹੈ ਜਿਹੜਾ ਉਹਨਾਂ ਦਾ ਪੂਰਾ ਹੋਇਆ, ਹੋਰ ਤਾਂ ਕੁਝ ਕੀਤਾ ਨਹੀਂ। ਤੁਸੀਂ ਤਾਂ ਮੈਨੂੰ ਦੱਸੋ, ਕਿਸੇ ਪੰਚਾਇਤ ਦੇ ਹੱਥ ਤੇ 5 ਰੁਪਏ ਨਹੀਂ ਰੱਖੇ, ਕਿਸੇ ਕਾਰਪੋਰੇਸ਼ਨ ਨੂੰ ਪੈਸੇ ਨਹੀਂ ਦਿੱਤੇ। ਔਰ ਬਾਹਰ ਕਿਸ ਤਰ੍ਹਾਂ ਕੂੜਾ ਪਿਆ ਜਲੰਧਰ ਦੇ ਵਿੱਚ। ਨਸ਼ਿਆਂ ਦੀ ਇੰਨੀ ਭਰਮਾਰ ਹੋ ਗਈ ਹੈ। ਇਹ ਕਹਿੰਦੇ ਸੀ ਅਸੀਂ ਇਨਕਲਾਬੀ ਹੈ, ਨਸ਼ਾ ਖਤਮ ਕਰ ਦਾਂਗੇ। ਇੱਥੇ ਜਲੰਧਰ ਦੇ ਵਿੱਚ ਸਭ ਤੋਂ ਬੜਾ ਇਸ਼ੂ ਹੀ ਨਸ਼ਿਆਂ ਦਾ ਹੈ। ਮਾਵਾਂ ਭੈਣਾਂ ਬੱਚੇ ਨੌਜਵਾਨ ਮੁੰਡੇ ਮੇਰੇ ਸਾਹਮਣੇ ਖੜੇ ਹੋ ਜਾਂਦੇ ਜੀ ਸਾਡਾ ਨਸ਼ਾ ਖਤਮ ਕਰੋ। ਇਸ ਤਰੀਕੇ ਦੇ ਨਾਲ ਇੱਥੇ ਇਹਨਾਂ ਦੇ ਆਪਣੇ ਲੀਡਰ ਨਸ਼ਾ ਵਿਕਵਾ ਰਹੇ ਹੈ, ਜਿਹਦੇ ਕਰਕੇ ਇੱਥੇ ਅਰਾਜਕਤਾ ਫੈਲੀ ਹੋਈ ਹੈ। ਲੁੱਟਾਂ ਖੋਹਾਂ ਹੋ ਰਹੀਆਂ ਇੱਥੇ, ਦੜਾ ਸੱਟਾ ਚੱਲਦਾ ਇੱਥੇ, ਲਾਟਰੀ ਦਾ ਸਿਸਟਮ ਚੱਲਦਾ। ਜਿੰਨੀਆਂ ਕੁਰੀਤੀਆਂ ਸਮਾਜ ਦੇ ਵਿੱਚ ਹੋ ਸਕਦੀਆਂ ਉਸ ਤੋਂ ਵੀ ਜ਼ਿਆਦਾ ਇੱਥੇ ਜਲੰਧਰ ਦੇ ਵਿੱਚ ਇਹਨਾਂ ਦੇ ਆਪਣੇ ਲੀਡਰਾਂ ਵੱਲੋਂ ਫੈਲਾਈਆਂ ਜਾ ਰਹੀਆਂ, ਜਿਹਦੇ ਨਾਲ ਲੋਕ ਬੜੇ ਤੰਗ ਹੈ। ਤੇ ਇਸ ਕਰਕੇ ਕਿ ਤੁਸੀਂ ਕਹਿੰਦੇ ਹੋ ਕਿ ਆਮ ਆਦਮੀ ਨੇ ਕੀ ਕੀਤਾ, ਇਹਨਾਂ ਨੇ 2 ਸਾਲ ਦੇ ਵਿੱਚ ਨੁਕਸਾਨ ਕੀਤਾ ਪੰਜਾਬ ਦਾ। 80,000 ਕਰੋੜ ਕਰਜ਼ਾ ਲੈ ਲਿਆ, 1 ਰੁਪਈਆ ਥੱਲੇ ਕਿਤੇ ਲੱਗਿਆ ਵਾ ਨਹੀਂ ਲੱਗਦਾ। ਇਸ ਕਰਕੇ ਇਹਨਾਂ ਨੇ ਸਾਡੇ ਪੈਸੇ ਜਹਾਜ਼ਾਂ ਦੇ ਧੂਏ 'ਚ ਰੋਲਤੇ। ਇਹਨਾਂ ਨੇ ਆਮ ਆਦਮੀ ਪਾਰਟੀ ਦੀ ਮਸ਼ਹੂਰੀਆਂ ਕਰਨ ਵਾਸਤੇ ਸਾਡਾ ਪੈਸਾ ਖਤਮ ਕਰਤਾ। ਇਹ ਲੋਕ ਕਿਸੇ ਤਰ੍ਹਾਂ ਵੀ ਪੰਜਾਬ ਦੇ ਪ੍ਰਸ਼ਾਸਕ ਰਾਜੇ ਜਾਂ ਮੁੱਖ ਮੰਤਰੀ ਰਹਿਣ ਦੇ ਕਾਬਿਲ ਨਹੀਂ ਹੈ। ਜਿਹੜੇ ਕਹਿੰਦੇ ਸੀ ਖੜਾਂਗੇ ਨਾ ਤੇਰੇ ਛੱਡ ਕੇ ਮੈਦਾਨ ਭੱਜ ਗਏ, ਤੁਸੀਂ ਵੀ ਪਿਛਲੀ ਇੰਟਰਵਿਊ ਦੇ ਵਿੱਚ ਇੱਕ ਜ਼ਿਕਰ ਕੀਤਾ, ਤਾਂ ਕਿਹੜੇ ਬੰਦੇ ਸੀ ਜਿਹੜੇ ਮੈਦਾਨ ਛੱਡ ਕੇ ਭੱਜ ਗਏ? ਨਹੀਂ, ਉਹ ਤਾਂ ਕਿਸੇ ਨੇ ਇਹਦੇ ਬਾਰੇ ਪੁੱਛਿਆ ਸੀ, ਚੌਧਰੀ ਬਾਰੇ। ਜਾਂ ਸਾਡੇ ਅਸਲ ਦੇ ਵਿੱਚ 2-3 ਲੀਡਰ ਜ਼ਰੂਰ ਗਏ ਹੈ, ਵਰਕਰ ਕੋਈ ਨਹੀਂ ਖੜਾ, ਲੋਕ ਉੱਥੇ ਖੜੇ ਹੈ। ਕਹਿੰਦਾ ਉਹ ਮੌਸਮ ਵਾਂਗੂ ਬਦਲ ਗਏ, ਅਸੀਂ ਰੁੱਖਾਂ ਵਾਂਗੂ ਖੜੇ ਰਹੇ। ਲੋਕ ਉਸੇ ਤਰ੍ਹਾਂ ਖੜੇ ਹੈ ਰੁੱਖਾਂ ਵਾਂਗੂ। ਲੋਕ ਪਾਰਟੀ ਦੀ ਮਦਦ ਕਰ ਰਹੇ ਹੈ। ਕਿਸੇ ਲੋਕਾਂ ਨੇ ਸਾਬਤ ਕਰਤਾ ਕਿ ਅਸੀਂ ਤੁਹਾਨੂੰ ਲੀਡਰ ਬਣਾਉਂਦੇ ਹੋ, ਤੁਸੀਂ ਸਾਨੂੰ ਵੋਟਰ ਨਹੀਂ ਬਣਾਉਂਦੇ। ਤੇ ਲੋਕ ਨੇ ਇਹ ਵੀ ਸਾਬਤ ਕਰਤਾ ਕਿ ਜੇ ਤੁਸੀਂ ਬਦਲੋਗੇ ਤਾਂ ਅਸੀਂ ਨਹੀਂ ਬਦਲਦੇ, ਅਸੀਂ ਆਪਣੀ ਪਾਰਟੀ ਔਰ ਸਮਾਜ ਔਰ ਲੋਕਾਂ ਦੀ ਬਿਹਤਰੀ ਵਾਸਤੇ ਖੜੇ ਹਾਂ। ਜਿਵੇਂ ਪੰਜਾਬ ਦੇ ਮੌਸਮ ਬਦਲ ਰਹੇ ਨੇ, ਉਵੇਂ ਜ਼ਿਕਰੀ ਸਿਆਸਤਦਾਨ ਵੀ ਬਦਲ ਰਹੇ ਨੇ। ਤੁਹਾਡੇ ਅਜ਼ੀਜ਼ ਰਹੇ ਦਲਵੀਰ ਸਿੰਘ ਗੋਲਡੀ, ਉਹ ਵੀ ਆਮ ਆਦਮੀ ਪਾਰਟੀ ਚਲੇ ਗਏ। ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਦੇ ਵੱਲੋਂ ਕੱਲ ਇੱਕ ਕੰਪੇਨ ਕਰੀ ਜਾ ਰਹੀ ਸੀ, ਕਹਿ ਰਹੇ ਸੀ ਕਿ ਦੂਜੀਆਂ ਪਾਰਟੀਆਂ ਨੂੰ ਲੀਡਰ ਹੀ ਨਹੀਂ ਮਿਲ ਰਹੇ, ਉਹ ਸਾਡੇ ਤੋਂ ਮੰਗ ਰਹੇ ਨੇ ਲੀਡਰ। ਭਗਵੰਤ ਮਾਨ ਕਹਿ ਰਿਹਾ ਸੀ ਇਹ ਕਹਿੰਦੇ ਛੱਜ ਤਾਂ ਬੋਲੇ, ਛਾਨਣੀ ਵੀ ਬੋਲੇ। ਤੁਸੀਂ ਦੱਸੋ, ਇੱਥੇ ਬਾਈ ਇਲੈਕਸ਼ਨ ਆਈ, ਇਹਨਾਂ ਨੂੰ ਬੰਦਾ ਨਹੀਂ ਮਿਲਿਆ, ਇਹਨਾਂ ਨੇ ਕਾਂਗਰਸ 'ਚੋਂ ਰਿੰਕੂ ਲਿਆ। ਉਸ ਤੋਂ ਬਾਅਦ ਹੁਣ ਫੇਰ ਰਿੰਕੂ ਇਹਨਾਂ ਨੂੰ ਛੱਡ ਕੇ ਚਲੇ ਗਿਆ, ਫੇਰ ਬੰਦਾ ਨਹੀਂ ਮਿਲਿਆ, ਇਹਨਾਂ ਨੇ ਅਕਾਲੀਆਂ 'ਚੋਂ ਟੀਨੂ ਲਿਆ। ਆ ਹੁਸ਼ਿਆਰਪੁਰ ਦੇ ਵਿੱਚ ਇਹ ਚੱਬੇਵਾਲ ਨੂੰ ਕਾਂਗਰਸ 'ਚੋਂ ਲਿਆ ਕੇ ਖੜਾ ਕੀਤਾ ਹੈ। ਫਤਿਹਗੜ੍ਹ ਸਾਹਿਬ ਦੇ ਵਿੱਚ ਕਾਂਗਰਸ 'ਚੋਂ GP ਨੂੰ ਲਿਜਾ ਕੇ ਖੜਾ ਕੀਤਾ ਹੈ। ਮੈਂ ਪੁੱਛਣਾ ਚਾਹੁੰਦਾ ਹਾਂ ਕਿ ਬੰਦੇ ਤਾਂ ਤੁਹਾਨੂੰ ਨਹੀਂ ਮਿਲ ਰਹੇ, ਪਰ ਮੈਂ ਇਹ ਵੀ ਪੁੱਛਣਾ ਚਾਹੁੰਦਾ
ਕਿ ਜਿਹੜੇ ਇਨਕਲਾਬ ਦੇ ਨਾਅਰੇ ਥੱਲੇ ਨੌਜਵਾਨ ਆਏ ਸੀ ਤੁਹਾਡੇ ਕੋਲ, ਜਿਨ੍ਹਾਂ ਨੇ ਆਪਣੇ ਘਰ ਦਾ ਦਾਅ 'ਤੇ ਲਾਤੇ, ਜਿਨ੍ਹਾਂ ਨੇ ਆਪਣੀ ਸਾਰਾ ਕੁਝ ਦਾਅ 'ਤੇ ਲਾ ਕੇ ਪਾਰਟੀ ਨੂੰ ਇਹ ਸਮਝ ਕੇ ਤਗੜਾ ਕੀਤਾ ਕਿ ਤੁਸੀਂ ਇਨਕਲਾਬੀ ਹੋ, ਉਹਨਾਂ ਨੂੰ ਕਿਉਂ ਨਹੀਂ ਟਿਕਟ? ਕਿਉਂ ਨੌਜਵਾਨਾਂ ਨੂੰ ਤੁਸੀਂ ਬਰਗਲਾ ਕੇ ਪਿੱਛੇ ਤਾਂ ਲਾਇਆ, ਲੇਕਿਨ ਟਿਕਟਾਂ ਨਹੀਂ? ਟਿਕਟਾਂ ਤੁਸੀਂ ਫੇਰ ਬਾਹਰ ਤੋਂ ਲਿਆ ਕੇ ਦਿੰਦੇ ਹੋ। ਤੁਸੀਂ ਪਹਿਲਾਂ ਕਹਿੰਦੇ ਸੀ ਅਸੀਂ ਤਾਂ ਫੜੀ ਵਾਲੇ ਨੂੰ ਵੀ MLA ਮੰਤਰੀ ਬਣਾ ਦਿੰਦੇ, ਹੁਣ ਕਿਉਂ ਨਹੀਂ ਦਿੱਤੀ ਉਹਨਾਂ ਨੂੰ ਟਿਕਟਾਂ ਜਿਹੜੇ ਤੁਹਾਡੇ ਪਿੱਛੇ ਲੱਗੇ ਹੋਏ ਸੀ? ਇਹਨਾਂ ਦੀਆਂ ਇਹ ਕਹਿੰਦੇ ਸੀ ਅਸੀਂ ਕਿਸੇ ਨਾਲ ਅਲਾਇੰਸ ਨਹੀਂ ਕਰਦੇ, ਹੁਣ ਕਾਂਗਰਸ ਨਾਲ ਵੀ ਕੀਤਾ ਹੋਇਆ, ਇਹ ਇੰਡੀਆ ਅਲਾਇੰਸ ਵਿੱਚ ਵੀ ਹੈਗੇ। ਇਹ ਕਹਿੰਦੇ ਸੀ ਅਸੀਂ ਬਾਹਰੋਂ ਬੰਦਾ ਨਹੀਂ ਲਿਆਉਂਦੇ, ਇਹ ਕਹਿੰਦੇ ਸੀ ਅਸੀਂ VIP ਕਲਚਰ ਖਤਮ ਕਰ ਦਾਂਗੇ, ਇਹ ਕਹਿੰਦੇ ਜੀ ਅਸੀਂ ਕਰਪਸ਼ਨ ਨਹੀਂ ਕਰਾਂਗੇ। ਇੱਥੇ ਦੁਨੀਆ ਭਰ ਦੀ ਕਰਪਸ਼ਨ ਹੋ ਰਹੀ, ਦੁਨੀਆ ਭਰ ਦੇ ਨਸ਼ੇ ਵਿਕ ਰਹੇ। ਕਿਹੜੀ ਆਈਡੀਓਲੋਜੀ ਪਰ ਭਗਵੰਤ ਮਾਨ ਖੜਾ ਹੈ? ਕਰ ਕਿਆ ਰਿਹਾ ਹੈ? ਮੈਂ ਪਹਿਲਾਂ ਕਿਹਾ ਸੀ ਸ਼ਰਾਬੀ ਨੂੰ ਤਾਂ ਕੋਈ ਨਿਆਣਾ ਨਹੀਂ ਫੜਾਉਂਦਾ, ਆਪਾਂ ਪੰਜਾਬ ਸਾਂਭੀ ਜਾਂਦੇ ਹਾਂ। ਤੇ ਅੱਜ ਪੰਜਾਬ ਦਾ ਇੰਨਾ ਬੜਾ ਨੁਕਸਾਨ ਹੋ ਗਿਆ, ਪਿਛਲੇ 2 ਸਾਲ ਕਾਲੇ ਅੱਖਰਾਂ 'ਚ ਲਿਖਣ ਵਾਲੇ ਸਾਲ ਬਣ ਗਏ ਆ। ਤੇ ਜੇ ਇਹ ਹੋਰ ਥੋੜੀ ਦੇਰ ਰਹਿ ਗਏ ਤਾਂ ਇਹ ਪੰਜਾਬ ਨੂੰ ਬਿਲਕੁਲ ਮਲੀਆ ਮੇਟ ਕਰ ਦੇਣਗੇ। ਮੈਂ ਇਹ ਦੱਸ ਰਿਹਾ ਤੁਹਾਨੂੰ ਕਿ ਆਹ 4 ਤਰੀਕ ਲੰਘਣੀ ਹੈ ਜੀ, 2 ਮਹੀਨੇ ਦੇ ਵਿੱਚ ਇਹ ਜਿਹੜੀ ਸਰਕਾਰ ਹੈ ਚਲਦੀ ਹੋ ਜਾਣੀ ਹੈ, ਗਿਰ ਜਾਣੀ ਹੈ। ਪੰਜਾਬ ਦੇ ਪੁੱਤਾਂ ਦੇ ਉੱਪਰ NSA ਲੱਗ ਗਈ, ਪੰਜਾਬ ਦੇ ਪੁੱਤਾਂ ਨੂੰ ਡਿਬਰੂਗੜ੍ਹ ਦੇ ਵਿੱਚ ਭੇਜ ਦਿੱਤਾ ਗਿਆ, ਜੇਲ੍ਹਾਂ ਭਰ ਦਿੱਤੀਆਂ ਗਈਆਂ ਲਗਾਤਾਰ। ਮਾਹੌਲ ਫਿਰ ਉਹੀ 84 ਤੋਂ ਲੈ ਕੇ 95 ਤੱਕ ਦਾ ਜੋ ਦੌਰ ਪੰਜਾਬ ਨੇ ਦੇਖਿਆ ਉਹ ਸਾਹਮਣੇ ਹੂ ਖੜਾ ਕਰ ਦਿੱਤਾ। ਇਹ ਉਸ ਮਾਹੌਲ ਦੇ ਵਿੱਚੋਂ ਕਿਵੇਂ ਗੁਜ਼ਰੇ? ਪੰਜਾਬ ਦੇ ਲੋਕ ਸੱਚੀ ਮੁੱਚੀ ਇਹਨਾਂ ਨੂੰ ਸੱਚੇ ਸਮਝ ਕੇ ਗੱਲਾਂ ਵਿੱਚ ਆ ਗਏ। ਇਹਨਾਂ ਨੇ ਲੋਕਾਂ ਨੂੰ ਬੜਾ ਭਾਰੀ ਧੋਖਾ ਦਿੱਤਾ ਹੈ। ਕਿਸਾਨੀ ਨੂੰ ਇਹ ਕਹਿੰਦਾ ਜੀ ਮੈਂ ਕਿਸਾਨ ਦਾ ਪੁੱਤ ਹੈ, ਤੁਸੀਂ ਮੈਨੂੰ ਜਿਤਾਓ। ਜਿੰਨਾ ਕਿਸਾਨੀ ਦਾ ਨੁਕਸਾਨ ਭਗਵੰਤ ਮਾਨ ਨੇ ਕੀਤਾ ਕਦੇ ਕਿਸੇ ਨੇ ਨਹੀਂ ਕੀਤਾ। 12,000 ਮੁਆਵਜ਼ਾ ਹੁੰਦਾ ਸੀ, ਮੈਂ 2-3 ਮਹੀਨੇ ਮੁੱਖ ਮੰਤਰੀ ਰਿਹਾ, 17,000 ਕਰਕੇ 17,000 ਦਾ ਜਿੰਨਾ ਨਰਮਾ ਮਾਲ ਵਿੱਚ ਖਰਾਬ ਹੋਇਆ ਸੀ ਸਭ ਨੂੰ ਮੁਆਵਜ਼ਾ 17,000 ਪਲੱਸ 10% ਉਹਨਾਂ ਦੇ ਚੋਗਿਆਂ ਨੂੰ ਲੇਬਰ ਨੂੰ ਵੀ ਦਿੱਤਾ। ਤੇ ਇਸ ਬੰਦੇ ਨੇ ਕਿਹਾ ਸੀ ਮੈਂ ਮੁਰਗੀਆਂ ਦੇ ਵੀ ਦੇਵਾਂਗਾ, ਆਂਡਿਆਂ ਦੇ ਵੀ ਦੇਵਾਂਗਾ। 5 ਰੁਪਏ ਕਿਸੇ ਦੇ ਹੱਥ ਦੇ ਮੁਆਵਜ਼ਾ ਨਹੀਂ ਰੱਖਿਆ। ਮੁਆਵਜ਼ਾ 17,000 ਤੋਂ ਘਟਾ ਕੇ 6700 ਕਰਤਾ। ਕਿਸਾਨਾਂ ਦੀ ਉਹ ਕਟਾਈ ਕੀਤੀ ਹੈ ਇਹਨੇ। ਹਰਿਆਣੇ 'ਚੋਂ ਆ ਕੇ ਇੱਧਰ ਗੋਲੀਆਂ ਚਲਾਈਆਂ, ਸਾਡੇ ਕਿਸਾਨ ਮਾਰਿਆ ਗਿਆ, ਸਾਡੇ ਉੱਥੇ ਨੌਜਵਾਨ ਔਰ ਕਿਸਾਨ ਫੱਟੜ ਹੋਏ, ਕਿਸੇ ਤੇ ਇਹਨੇ ਕੋਈ ਕਾਰਵਾਈ ਨਹੀਂ ਕੀਤੀ। ਸਿੱਖੀ ਦੇ ਖਿਲਾਫ ਇਹ ਕਹਿੰਦਾ ਸੀ ਮੈਂ ਸਿੱਖ ਹਾਂ। ਇਹਨੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਗ੍ਰੰਥੀ ਦੱਸਿਆ। ਇਹਨੇ SGPC ਦਾ ਐਕਟ ਅਮੈਂਡ ਕੀਤਾ ਜਿਹੜਾ ਅੱਜ ਤੱਕ ਨਾ ਕਾਂਗਰਸ ਕਰ ਸਕੀ, ਨਾ BJP ਕਰ ਸਕੀ, ਨਾ ਅੰਗਰੇਜ਼ ਕਰ ਸਕੇ। ਔਰ ਇਹ ਸੰਧੀ ਸੀ ਕਿ SGPC ਦਾ ਜਿਹੜਾ 1925 ਦਾ ਸਿੱਖ ਐਕਟ ਹੈ ਉਹਨੂੰ ਤੁਸੀਂ ਅਮੈਂਡ ਨਹੀਂ ਕਰ ਸਕਦੇ ਬਿਨਾਂ ਕੌਨਫੀਡੈਂਸ ਲਏ ਵੇ SGPC ਨੂੰ ਜਾਂ ਸਿੱਖ ਕੌਮ ਨੂੰ। ਇਸ ਨੇ ਲੋਕਾਂ ਦੇ ਨਾਲ ਗਰਦਾਰੀ ਕੀਤੀ, ਸਿੱਖਾਂ ਦੇ ਨਾਲ। ਸਿੱਖਾਂ ਦੇ ਕਾਨੂੰਨ ਨੂੰ ਇਹਨੇ ਅਮੈਂਡ ਕੀਤਾ। ਅਜਿਹੇ ਬੰਦੇ ਨੂੰ ਕਿਆ ਰਗੜ ਕੇ ਫੋੜੇ ਪਰ ਲਾਣਾ? ਕਿੱਧਰ ਦਾ ਇਹ ਸਿੱਖ ਹੈ, ਕਿੱਧਰ ਦਾ ਇਹ ਕਿਸਾਨ ਹੈ? ਇਹ ਦੁਸ਼ਮਣ ਹੈ ਇਹਨਾਂ ਜਮਾਤਾਂ ਦਾ। ਇਸ ਬੰਦੇ ਦਾ ਕਿਆ ਦੀਨ ਧਨ ਮੈਨੂੰ ਨਹੀਂ ਪਤਾ, ਲੇਕਿਨ ਇਹ ਸਿੱਖ ਨਹੀਂ ਹੈ, ਇਹ ਕਿਸਾਨ ਨਹੀਂ ਹੈ, ਇਹ ਪੰਜਾਬ ਵਿਰੋਧੀ ਬੰਦਾ ਹੈ। ਤੁਸੀਂ ਕਹਿ ਰਹੇ ਹੋ ਕਿ ਸਿੱਖ ਨਹੀਂ, ਕਿਸਾਨ ਨਹੀਂ, ਪਰ ਮੁੱਖ ਮੰਤਰੀ ਸਾਹਿਬ ਤਾਂ ਇਹ ਕਹਿੰਦੇ ਕਿ ਅਸੀਂ ਰਾਤ ਨੂੰ 2-2 ਵਜੇ ਤੱਕ ਮੀਟਿੰਗਾਂ ਕਰਵਾਉਂਦੇ ਰਹੇ ਹਾਂ ਕਿਸਾਨਾਂ ਦੀਆਂ। ਅੱਜ ਤੱਕ ਕਿਹੜਾ ਮੁੱਖ ਮੰਤਰੀ ਜਿਹੜਾ ਰਾਤ ਨੂੰ 2-2 ਵਜੇ ਤੱਕ ਉੱਠਦਾ ਰਿਹਾ? ਹਾਲਾਂਕਿ ਅਸੀਂ ਤੁਹਾਨੂੰ ਦੇਖਦੇ ਰਹੇ ਹਾਂ, ਤੁਸੀਂ ਚੱਲਦੇ ਫਿਰਦੇ ਰਹੇ ਹੋਗੇ। ਉਹ ਕਹਿੰਦਾ ਜੀ ਮੈਂ ਵਕੀਲ ਬਣਿਆ, ਇਹੀ ਕਹਿੰਦਾ ਕਿਸਾਨਾਂ ਦਾ। ਇਹੋ ਜਿਹੇ ਮਾੜੇ ਵਕੀਲ ਤੇ ਕਿਆ ਕਰਾਉਣਾ ਹੈ ਜਿਹੜਾ ਸਾਰੇ ਕੇਸ ਹਾਰ ਜਾਵੇ? ਉਹ ਇਹੋ ਜਿਹੇ ਵਕੀਲ ਨੂੰ ਕਰਨਾ ਚਾਹੀਦਾ। ਅਜਿਹੇ ਮੀਡੀਏਟਰ, ਇਹੋ ਜਿਹੇ ਲੀਡਰ ਤੋਂ ਕਿਆ ਕਰਾਉਣਾ ਜਿਹੜਾ ਆਪਣੇ ਬੰਦਿਆਂ ਪਰ ਤਾਂ ਚਲਵਾਵੇ ਗੋਲੀਆਂ, ਉਹਨਾਂ ਨੂੰ ਕਰੇ ਫੱਟੜ, ਉਹਨਾਂ ਪਰ ਅਥਰੂ ਗੈਸ ਚੱਲੇ ਤੇ ਦੂਜਿਆਂ ਤੇ ਕੋਈ ਕਾਰਵਾਈ ਨਾ ਬਾਈ ਨਾ ਕਰੇ। ਜਿਹੜਾ ਜਲੰਧਰ ਸੀਟ ਆ ਇਸ ਨੂੰ ਕਾਫੀ ਹੌਟ ਸੀਟ ਮੰਨਿਆ ਗਿਆ। ਜਦੋਂ ਬਾਈ ਇਲੈਕਸ਼ਨ ਹੋਈ ਉਦੋਂ ਚੌਧਰੀ ਪਰਿਵਾਰ ਤੁਹਾਡੇ ਨਾਲ ਹਿੱਕ ਠੋਕ ਕੇ ਖੜਾ ਸੀ, ਚੌਧਰੀ ਪਰਿਵਾਰ ਨੂੰ ਟਿਕਟ ਦਿੱਤੀ ਗਈ। ਇਸ ਵਾਰ ਜਿਹੜਾ ਕਿ ਉਹ ਵੀ ਬਦਲ ਚੁੱਕੇ ਨੇ। ਇਹ ਚੌਧਰੀ ਪਰਿਵਾਰ ਦੇ ਨਾਲ ਮੈਂ ਖੜਾ ਸੀ ਹਿੱਕ ਠੋਕ ਕੇ ਜਦੋਂ ਉਹਨਾਂ ਨੂੰ ਟਿਕਟ ਮਿਲੀ। ਮੌਕੇ ਦੀ ਸਰਕਾਰ ਨੂੰ ਕਿਵੇਂ ਦੇਖਦੇ ਹੋ? ਜਿਹੜੇ ਵੱਡੇ ਵਾਅਦੇ ਗਰੰਟੀਆਂ ਦੇ ਕੇ ਸਰਕਾਰ ਆਈ, ਉਹ ਗਰੰਟੀਆਂ ਦੇ ਵਿੱਚੋਂ ਕਿੰਨੀਆਂ ਗਰੰਟੀਆਂ ਪੂਰੀਆਂ ਹੋਈਆਂ? ਕਿਉਂਕਿ ਤੁਸੀਂ ਇੱਕ ਚੋਣ ਕੰਪੇਨ ਕਰ ਰਹੇ ਹੋ, ਲੋਕਾਂ ਦੇ ਵਿੱਚ ਵਿਚਰਦੇ ਹੋ। 26 ਜਨਵਰੀ ਦਾ ਤੇ 15 ਅਗਸਤ ਦਾ ਇੱਕ ਐਸਾ ਦਿਨ ਹੁੰਦਾ ਸੰਵਿਧਾਨ ਦਾ ਜਦੋਂ ਮੁੱਖ ਮੰਤਰੀ ਸਟੇਜ ਤੇ ਖੜ ਕੇ ਆਪਣੀਆਂ ਸਰਕਾਰ ਦੀਆਂ ਉਪਲਬਧੀਆਂ ਗਿਣਾਉਂਦਾ ਹੈ। ਪਰ ਮੁੱਖ ਮੰਤਰੀ ਕੋਲ ਕੋਈ ਸਰਕਾਰ ਦੀ ਉਪਲਬਧੀ ਗਿਣਾਉਣ ਨੂੰ ਹੈ ਹੀ ਨਹੀਂ ਸੀ, ਉਹ ਆਪਣੀ ਉਪਲਬਧੀ ਗਿਣਾਉਣ ਲੱਗ ਗਿਆ। ਕਹਿੰਦਾ ਜੀ ਮੇਰੇ ਖੁਸ਼ੀ ਆਉਣ ਵਾਲੀ ਹੈ। ਉਹ ਯਾਰ ਤੂੰ ਸਰਕਾਰ ਦੀ ਗੱਲ ਕਰ। ਥੋੜੇ ਦਿਨਾਂ ਬਾਅਦ ਉਹਦੇ ਬੱਚਾ ਹੋਇਆ,
ਤਾਂ ਮੈਨੂੰ ਪੱਤਰਕਾਰ ਕਹਿੰਦੇ ਬਈ ਜੀ ਇਹਨਾਂ ਦੇ ਬੱਚਾ ਹੋਇਆ, ਤੁਹਾਡਾ ਕੀ ਕਹਿਣਾ? ਮੈਂ ਕਿਹਾ ਜੀ ਉਹਨਾਂ ਨੇ ਐਲਾਨ ਕੀਤਾ ਸੀ ਕਿ ਬੱਚਾ ਹੋਣਾ ਹੈ ਤੇ ਅੱਜ ਬੱਚਾ ਹੋਇਆ ਹੈ। ਮੈਂ ਉਹਨਾਂ ਨੂੰ ਵਧਾਈ ਦਿੰਦਾ, ਪਰ 2 ਸਾਲ ਤੋਂ ਪਹਿਲੇ ਹੀ ਐਲਾਨ ਹੈ ਜਿਹੜਾ ਉਹਨਾਂ ਦਾ ਪੂਰਾ ਹੋਇਆ, ਹੋਰ ਤਾਂ ਕੁਝ ਕੀਤਾ ਨਹੀਂ। ਕਿ ਤੁਸੀਂ ਕਹਿੰਦੇ ਹੋ ਕਿ ਆਮ ਆਦਮੀ ਨੇ ਕੀ ਕੀਤਾ? ਇਹਨਾਂ ਨੇ 2 ਸਾਲ ਦੇ ਵਿੱਚ ਨੁਕਸਾਨ ਕੀਤਾ ਪੰਜਾਬ ਦਾ। 80,000 ਕਰੋੜ ਕਰਜ਼ਾ ਲੈ ਲਿਆ, 1 ਰੁਪਈਆ ਥੱਲੇ ਕਿਤੇ ਲੱਗਿਆ ਵਾ ਨਹੀਂ ਲੱਗਦਾ। ਇਸ ਕਰਕੇ ਇਹਨਾਂ ਨੇ ਸਾਡੇ ਪੈਸੇ ਜਹਾਜ਼ਾਂ ਦੇ ਧੂਏ 'ਚ ਰੋਲਤੇ। ਇਹਨਾਂ ਨੇ ਆਮ ਆਦਮੀ ਪਾਰਟੀ ਦੀ ਮਸ਼ਹੂਰੀਆਂ ਕਰਨ ਵਾਸਤੇ ਸਾਡਾ ਪੈਸਾ ਖਤਮ ਕਰਤਾ। ਇਹ ਲੋਕ ਕਿਸੇ ਤਰ੍ਹਾਂ ਵੀ ਪੰਜਾਬ ਦੇ ਪ੍ਰਸ਼ਾਸਕ ਰਾਜੇ ਜਾਂ ਮੁੱਖ ਮੰਤਰੀ ਰਹਿਣ ਦੇ ਕਾਬਿਲ ਨਹੀਂ ਹੈ। ਜਿਹੜੇ ਕਹਿੰਦੇ ਸੀ ਖੜਾਂਗੇ ਨਾ ਤੇਰੇ ਛੱਡ ਕੇ ਮੈਦਾਨ ਭੱਜ ਗਏ, ਤੁਸੀਂ ਵੀ ਪਿਛਲੀ ਇੰਟਰਵਿਊ ਦੇ ਵਿੱਚ ਇੱਕ ਜ਼ਿਕਰ ਕੀਤਾ, ਉਹ ਕਿਹੜੇ ਬੰਦੇ ਸੀ ਜਿਹੜੇ ਮੈਦਾਨ ਛੱਡ ਕੇ ਭੱਜ ਗਏ? ਮੌਸਮ ਵਾਂਗੂ ਬਦਲ ਗਏ, ਅਸੀਂ ਰੁੱਖਾਂ ਵਾਂਗੂ ਖੜੇ ਰਹੇ। ਲੋਕ ਉਸੇ ਤਰ੍ਹਾਂ ਖੜੇ ਆ ਰੁੱਖਾਂ ਵਾਂਗੂ, ਲੋਕ ਪਾਰਟੀ ਦੀ ਮਦਦ ਕਰ ਰਹੇ ਆ। ਜਿਵੇਂ ਪੰਜਾਬ ਦੇ ਮੌਸਮ ਬਦਲ ਰਹੇ ਨੇ, ਉਵੇਂ ਜ਼ਿਕਰੀ ਸਿਆਸਤਦਾਨ ਵੀ ਬਦਲ ਰਹੇ ਨੇ। ਤੁਹਾਡੇ ਅਜ਼ੀਜ਼ ਰਹੇ ਦਲਵੀਰ ਸਿੰਘ ਗੋਲਡੀ, ਉਹ ਵੀ ਆਮ ਆਦਮੀ ਪਾਰਟੀ ਚਲੇ ਗਏ। ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਦੇ ਵੱਲੋਂ ਕੱਲ ਇੱਕ ਕੰਪੇਨ ਕਰੀ ਜਾ ਰਹੀ ਸੀ, ਕਹਿ ਰਹੇ ਸੀ ਕਿ ਦੂਜੀਆਂ ਪਾਰਟੀਆਂ ਨੂੰ ਲੀਡਰ ਹੀ ਨਹੀਂ ਮਿਲ ਰਹੇ, ਉਹ ਸਾਡੇ ਤੋਂ ਮੰਗ ਰਹੇ ਨੇ ਲੀਡਰ। ਕਹਿੰਦੇ ਛੱਜ ਤਾਂ ਬੋਲੇ, ਛਾਨਣੇ ਵੀ ਬੋਲੇ। ਤੁਸੀਂ ਦੱਸੋ, ਇੱਥੇ ਬਾਈ ਇਲੈਕਸ਼ਨ ਆਈ, ਇਹਨਾਂ ਨੂੰ ਬੰਦਾ ਨਹੀਂ ਮਿਲਿਆ, ਇਹਨਾਂ ਨੇ ਕਾਂਗਰਸ ਚੋਂ ਰਿੰਕੂ ਲਿਆ। ਉਸ ਤੋਂ ਬਾਅਦ ਹੁਣ ਫੇਰ ਰਿੰਕੂ ਇਹਨਾਂ ਨੂੰ ਛੱਡ ਕੇ ਚਲੇ ਗਿਆ, ਫੇਰ ਬੰਦਾ ਨਹੀਂ ਮਿਲਿਆ, ਇਹਨਾਂ ਨੇ ਅਕਾਲੀਆਂ ਨੂੰ ਲਿਆ। ਮੈਂ ਪਹਿਲਾਂ ਕਿਹਾ ਸੀ ਸ਼ਰਾਬੀ ਨੂੰ ਤਾਂ ਕੋਈ ਨਿਆਣਾ ਨਹੀਂ ਫੜਾਉਂਦਾ, ਆਪਾਂ ਪੰਜਾਬ ਸਾਂਭੀ ਜਾਂਦੇ ਆ। ਤੇ ਅੱਜ ਪੰਜਾਬ ਦਾ ਇੰਨਾ ਬੜਾ ਨੁਕਸਾਨ ਹੋ ਗਿਆ, ਪਿਛਲੇ 2 ਸਾਲ ਕਾਲੇ ਅੱਖਰਾਂ 'ਚ ਲਿਖਣ ਵਾਲੇ ਸਾਲ ਬਣ ਗਏ ਆ। ਤੇ ਜੇ ਇਹ ਹੋਰ ਥੋੜੀ ਦੇਰ ਰਹਿ ਗਏ ਤਾਂ ਇਹ ਪੰਜਾਬ ਨੂੰ ਬਿਲਕੁਲ ਮਲੀਆ ਮੀਟ ਕਰ ਦੇਣਗੇ। ਇਹਨਾਂ ਨੇ ਲੋਕਾਂ ਨੂੰ ਬੜਾ ਭਾਰੀ ਧੋਖਾ ਦਿੱਤਾ ਹੈ। ਕਿਸਾਨੀ ਨੂੰ ਇਹ ਕਹਿੰਦਾ ਜੀ ਮੈਂ ਕਿਸਾਨ ਦਾ ਪੁੱਤ, ਤੁਸੀਂ ਮੈਨੂੰ ਜਿਤਾਓ। ਜਿੰਨਾ ਕਿਸਾਨੀ ਦਾ ਨੁਕਸਾਨ ਭਗਵੰਤ ਮਾਨ ਨੇ ਕੀਤਾ, ਕਦੇ ਕਿਸੇ ਨੇ ਨਹੀਂ ਕੀਤਾ। ਤੇ ਇਸ ਬੰਦੇ ਨੇ ਕਿਹਾ ਸੀ ਮੈਂ ਮੁਰਗੀਆਂ ਦੇ ਵੀ ਦੇਵਾਂਗਾ, ਆਂਡਿਆਂ ਦੇ ਵੀ ਦੇਵਾਂਗਾ। 5 ਰੁਪਏ ਕਿਸੇ ਦੇ ਹੱਥ ਦੇ ਮੁਆਵਜ਼ਾ ਨਹੀਂ ਰੱਖਿਆ। ਮੁਆਵਜ਼ਾ 17,000 ਤੋਂ ਘਟਾ ਕੇ 6700 ਕਰਤਾ। ਸਿੱਖੀ ਦੇ ਖਿਲਾਫ ਇਹ ਕਹਿੰਦਾ ਸੀ ਮੈਂ ਸਿੱਖ ਹਾਂ। ਇਹਨੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਗ੍ਰੰਥੀ ਦੱਸਿਆ। ਸਿੱਖਾਂ ਦੇ ਕਾਨੂੰਨ ਨੂੰ ਇਹਨੇ ਅਮੈਂਡ ਕੀਤਾ। ਅਜਿਹੇ ਬੰਦੇ ਨੂੰ ਕਿਆ ਰਗੜ ਕੇ ਫੋੜੇ ਪਰ ਲਾਣਾ, ਕਿੱਧਰ ਦਾ ਇਹ ਸਿੱਖ ਹੈ? ਸਿਰ ਤੇ ਤਾਜ ਵੇਖਣ ਨੂੰ ਜਵਾਨਾ ਰੁਕ ਗਿਆ ਏ, ਫਿਰ ਉਹੀ ਪਰਵਾਜ਼ ਵੇਖਣ ਨੂੰ। ਤਾਂ ਵਾਕਈ ਜਿਹੜਾ ਕਿ ਜਵਾਨਾ ਇੱਕ ਸਮੇਂ ਦੇ ਲਈ ਰੁਕ ਗਿਆ ਸੀ ਕਿ ਸਰਦਾਰ ਚਰਨਜੀਤ ਸਿੰਘ ਚੰਨੀ ਜਿਹੜੇ ਕਿ ਸਾਬਕਾ ਮੁੱਖ ਮੰਤਰੀ ਨੇ, ਫਿਰ ਕਦੋਂ ਲੋਕਾਂ ਦੇ ਵਿੱਚ ਵਿਚਰਨਗੇ, ਕਦੋਂ ਜਿਹੜਾ ਕਿ ਸਾਡੇ ਮੁੱਦਿਆਂ ਦੀ ਗੱਲ ਕਰਨਗੇ। ਤਾਂ ਸਾਡੇ ਨਾਲ ਅੱਜ ਸਾਬਕਾ ਸੀਐਮ ਮੌਜੂਦ ਨੇ। ਚੰਨੀ ਸਾਹਿਬ, ਬਹੁਤ ਸਵਾਗਤ ਆ। ਵਾਹਿਗੁਰੂ ਜੀ ਕਾ ਖਾਲਸਾ। ਧੰਨਵਾਦ। ਜਿਵੇਂ ਮੈਂ ਸ਼ੁਰੂਆਤ ਦੇ ਵਿੱਚ ਕਿਹਾ ਕਿ ਕਲੇਜੇ ਤੀਰ ਵੇਖਣ ਨੂੰ, ਸਿਰ ਤੇ ਤਾਜ ਵੇਖਣ ਨੂੰ ਜਵਾਨਾ ਰੁਕ ਗਿਆ ਏ, ਫਿਰ ਉਹੀ ਪਰਵਾਜ਼ ਵੇਖਣ ਨੂੰ। ਵਾਕਈ ਜਵਾਨਾ ਰੁਕ ਗਿਆ ਸੀ ਇੱਕ ਸਮੇਂ ਦੇ ਲਈ। ਪਰਮਾਤਮਾ ਦੀ ਮੌਜ ਹੁੰਦੀ ਹੈ, ਉਹ ਜਿੱਥੇ ਰੱਖਦਾ ਉੱਥੇ ਬੰਦੇ ਨੂੰ ਰਹਿਣਾ ਚਾਹੀਦਾ। ਤਾਂ ਇੱਕ ਵਾਰ ਜ਼ਰੂਰ ਹਾਰ ਦੇ ਕਾਰਨ ਔਰ ਕੰਮ ਨਹੀਂ ਸੀ ਲੋਕਾਂ ਵਾਸਤੇ, ਲੇਕਿਨ ਮੈਂ ਫਿਰ ਵੀ ਲੋਕਾਂ 'ਚ ਵਿਚਰਦਾ ਰਿਹਾ। ਤੇ ਅੱਜ ਫਿਰ ਮੌਕਾ ਲੋਕ ਔਰ ਪਰਮਾਤਮਾ ਵੱਲੋਂ ਦਿੱਤਾ ਜਾ ਰਿਹਾ। ਤੇ ਇਲੈਕਸ਼ਨ ਦਾ ਟਿਕਟ ਮਿਲਿਆ, ਜਲੰਧਰ ਵਿੱਚ ਆਇਆ। ਵੱਡਾ ਉਤਸ਼ਾਹ ਜਿਹੜਾ ਹੈ ਲੋਕਾਂ ਦਾ ਦੇਖਣ ਨੂੰ ਮਿਲ ਰਿਹਾ ਇੱਥੇ। ਤੇ ਲੋਕ ਆਪ ਉਮੜ ਕੇ ਮੀਟਿੰਗਾਂ ਕਰਾ ਰਹੇ। ਮੇਰੀ ਇਲੈਕਸ਼ਨ ਲੋਕ ਹੀ ਚਲਾ ਰਹੇ ਆ, ਮੈਂ ਨਹੀਂ ਚਲਾ ਰਿਹਾ। ਤੇ ਵੱਡੇ ਪੱਧਰ ਤੇ ਮੈਨੂੰ ਰੁਝਾਨ ਦਿਖ ਰਿਹਾ। ਚੰਨੀ ਸਾਹਿਬ, ਜਿਹੜਾ ਜਲੰਧਰ ਸੀਟ ਆ, ਇਸ ਨੂੰ ਕਾਫੀ ਹੌਟ ਸੀਟ ਮੰਨਿਆ ਗਿਆ। ਜਦੋਂ ਬਾਈ ਇਲੈਕਸ਼ਨ ਹੋਈ ਉਦੋਂ ਚੌਧਰੀ ਪਰਿਵਾਰ ਤੁਹਾਡੇ ਨਾਲ ਹਿੱਕ ਠੋਕ ਕੇ ਖੜਾ ਸੀ, ਚੌਧਰੀ ਪਰਿਵਾਰ ਨੂੰ ਟਿਕਟ ਦਿੱਤੀ ਗਈ। ਇਸ ਵਾਰ ਜਿਹੜਾ ਕਿ ਉਹ ਵੀ ਬਦਲ ਚੁੱਕੇ ਨੇ। ਨਹੀਂ, ਚੌਧਰੀ ਪਰਿਵਾਰ ਦੇ ਨਾਲ ਮੈਂ ਖੜਾ ਸੀ ਇੱਕ ਠੋਕ ਕੇ। ਜਦੋਂ ਉਹਨਾਂ ਨੂੰ ਟਿਕਟ ਮਿਲੀ ਤਾਂ ਉਹਨਾਂ ਨੇ ਮੈਨੂੰ ਕਿਹਾ ਸੀ ਕਿ ਅਸੀਂ ਤੁਹਾਡੇ ਘਰ ਆਉਣਾ ਹੈ ਤੁਹਾਨੂੰ ਕਹਿਣ ਵਾਸਤੇ। ਮੈਂ ਕਿਹਾ ਵੀ ਤੁਹਾਨੂੰ ਆਉਣ ਦੀ ਕੀ ਲੋੜ ਹੈ, ਤੁਹਾਨੂੰ ਪਾਰਟੀ ਨੇ ਟਿਕਟ ਦੇ ਦਿੱਤੀ, ਮੈਂ ਆ ਰਿਹਾ। ਤੇ ਮੈਂ ਇੱਥੇ ਆ ਕੇ ਉਹਨਾਂ ਦੀ ਪੂਰੀ ਮਦਦ ਕੀਤੀ। ਲੇਕਿਨ ਉਹ ਕਿਸੇ ਮੈਨੂੰ ਇਹ ਲੱਗਦਾ ਕਿ ਉਹ ਸਿਰਫ ਇੰਨਾ ਹੀ ਚਾਹੁੰਦੇ ਕਿ ਉਹਨਾਂ ਦੇ ਪਰਿਵਾਰ ਵਿੱਚ ਹੀ ਸਭ ਕੁਝ ਰਹੇ। ਉਹਨਾਂ ਦੇ ਪਰਿਵਾਰ 'ਚ ਇੱਕ MLA ਹੈਗਾ ਤੇ MP ਵੀ ਪਹਿਲਾਂ ਰਿਹਾ ਤੇ ਹੁਣ ਮਾਤਾ ਜੀ ਬਜ਼ੁਰਗ ਵੀ ਹੋ ਗਏ ਹੈ। ਸੋ ਜ਼ਰੂਰੀ ਨਹੀਂ ਸੀ ਕਿ ਉਹਨਾਂ ਨੂੰ ਟਿਕਟ ਮਿਲਦਾ। ਉਹਨਾਂ ਨੂੰ ਇਹ ਰੀਕਨਸਾਈਲ ਕਰਨਾ ਚਾਹੀਦਾ ਸੀ ਤੇ ਅੱਗੇ ਵਧਣਾ ਚਾਹੀਦਾ ਸੀ। ਚੰਨੀ ਸਾਹਿਬ, ਮੌਕੇ ਦੀ ਸਰਕਾਰ ਨੂੰ ਕਿਵੇਂ ਦੇਖਦੇ ਹੋ? ਜਿਹੜੇ ਵੱਡੇ ਵੱਡੇ ਵਾਅਦੇ ਗਰੰਟੀਆਂ ਦੇ ਕੇ ਸਰਕਾਰ ਆਈ, ਉਹ ਗਰੰਟੀਆਂ ਦੇ ਵਿੱਚੋਂ ਕਿੰਨੀਆਂ ਗਰੰਟੀਆਂ ਪੂਰੀਆਂ ਹੋਈਆਂ? ਕਿਉਂਕਿ ਤੁਸੀਂ ਇੱਕ ਚੋਣ ਕੰਪੇਨ ਕਰ ਰਹੇ ਹੋ, ਲੋਕਾਂ ਦੇ ਵਿੱਚ ਵਿਚਰਦੇ ਹੋ। ਪਿਛਲੀ 26 ਜਨਵਰੀ ਨੂੰ ਮੈਂ ਦੇਖਿਆ ਸੀ ਕਿ 26 ਜਨਵਰੀ ਦਾ ਤੇ 15 ਅਗਸਤ ਦਾ ਇੱਕ ਐਸਾ ਦਿਨ ਹੁੰਦਾ ਸੰਵਿਧਾਨ ਦਾ, ਜਦੋਂ ਮੁੱਖ ਮੰਤਰੀ ਸਟੇਜ ਤੇ ਖੜ ਕੇ ਆਪਣੀਆਂ
ਸਰਕਾਰ ਦੀਆਂ ਉਪਲਬਧੀਆਂ ਗਣਾਉਂਦਾ ਹੈ, ਪਰ ਮੁੱਖ ਮੰਤਰੀ ਕੋਲ ਕੋਈ ਸਰਕਾਰ ਦੀ ਉਪਲਬਧੀ ਗਣਾਉਣ ਨੂੰ ਹੈ ਹੀ ਨਹੀਂ ਸੀ। ਉਹ ਆਪਣੀ ਉਪਲਬਧੀ ਗਣਾਉਣ ਲੱਗ ਗਿਆ, ਕਹਿੰਦਾ ਜੀ ਮੇਰੇ ਖੁਸ਼ੀ ਆਉਣ ਵਾਲੀ ਹੈ। ਉਹ ਯਾਰ ਤੂੰ ਸਰਕਾਰ ਦੀ ਗੱਲ ਕਰ। ਥੋੜੇ ਦਿਨਾਂ ਬਾਅਦ ਉਹਦੇ ਬੱਚਾ ਹੋਇਆ ਤਾਂ ਮੈਨੂੰ ਪੱਤਰਕਾਰ ਕਹਿੰਦੇ ਬਈ ਜੀ ਉਹਨਾਂ ਦੇ ਬੱਚਾ ਹੋਇਆ, ਤੁਹਾਡਾ ਕੀ ਕਹਿਣਾ? ਮੈਂ ਕਿਹਾ ਜੀ ਉਹਨਾਂ ਨੇ ਐਲਾਨ ਕੀਤਾ ਸੀ ਕਿ ਬੱਚਾ ਹੋਣਾ ਹੈ ਤੇ ਅੱਜ ਬੱਚਾ ਹੋਇਆ, ਮੈਂ ਉਹਨਾਂ ਨੂੰ ਵਧਾਈ ਦਿੰਦਾ, ਪਰ 2 ਸਾਲ 'ਚ ਪਹਿਲੇ ਹੀ ਐਲਾਨ ਹੈ ਜਿਹੜਾ ਉਹਨਾਂ ਦਾ ਪੂਰਾ ਹੋਇਆ, ਹੋਰ ਤਾਂ ਕੁਝ ਕੀਤਾ ਨਹੀਂ। ਤੁਸੀਂ ਤਾਂ ਮੈਨੂੰ ਦੱਸੋ, ਕਿਸੇ ਪੰਚਾਇਤ ਦੇ ਹੱਥ ਤੇ 5 ਰੁਪਏ ਨਹੀਂ ਰੱਖੇ, ਕਿਸੇ ਕਾਰਪੋਰੇਸ਼ਨ ਨੂੰ ਪੈਸੇ ਨਹੀਂ ਦਿੱਤੇ, ਔਰ ਬਾਹਰ ਕਿਸ ਤਰ੍ਹਾਂ ਕੂੜਾ ਪਿਆ ਜਲੰਧਰ ਦੇ ਵਿੱਚ। ਨਸ਼ਿਆਂ ਦੀ ਇੰਨੀ ਭਰਮਾਰ ਹੋ ਗਈ ਹੈ, ਇਹ ਕਹਿੰਦੇ ਸੀ ਅਸੀਂ ਇਨਕਲਾਬੀ ਹੈ, ਨਸ਼ਾ ਖਤਮ ਕਰ ਦਾਂਗੇ। ਇੱਥੇ ਜਲੰਧਰ ਦੇ ਵਿੱਚ ਸਭ ਤੋਂ ਬੜਾ ਇਸ਼ੂ ਹੀ ਨਸ਼ਿਆਂ ਦਾ ਹੈ। ਮਾਵਾਂ ਭੈਣਾਂ ਬੱਚੇ ਨੌਜਵਾਨ ਮੁੰਡੇ ਮੇਰੇ ਸਾਹਮਣੇ ਖੜੇ ਹੋ ਜਾਂਦੇ ਜੀ ਸਾਡਾ ਨਸ਼ਾ ਖਤਮ ਕਰੋ। ਇਸ ਤਰੀਕੇ ਦੇ ਨਾਲ ਇੱਥੇ ਇਹਨਾਂ ਦੇ ਆਪਣੇ ਲੀਡਰ ਨਸ਼ਾ ਬਕਵਾ ਰਹੇ ਹੈ, ਜਿਹਦੇ ਕਰਕੇ ਇੱਥੇ ਅਰਾਜਕਤਾ ਫੈਲੀ ਹੋਈ ਹੈ, ਲੁੱਟਾਂ ਖੋਹਾਂ ਹੋ ਰਹੀਆਂ, ਇੱਥੇ ਦੜਾ ਸੱਟਾ ਚੱਲਦਾ, ਇੱਥੇ ਲਾਟਰੀ ਦਾ ਸਿਸਟਮ ਚੱਲਦਾ। ਜਿੰਨੀਆਂ ਕੁਰੀਤੀਆਂ ਸਮਾਜ ਦੇ ਵਿੱਚ ਹੋ ਸਕਦੀਆਂ ਉਸ ਤੋਂ ਵੀ ਜ਼ਿਆਦਾ ਇੱਥੇ ਜਲੰਧਰ ਦੇ ਵਿੱਚ ਇਹਨਾਂ ਦੇ ਆਪਣੇ ਲੀਡਰਾਂ ਵੱਲੋਂ ਫੈਲਾਈਆਂ ਜਾ ਰਹੀਆਂ, ਜਿਹਦੇ ਨਾਲ ਲੋਕ ਬੜੇ ਤੰਗ ਹੈ। ਤੇ ਇਸ ਕਰਕੇ ਕਿ ਤੁਸੀਂ ਕਹਿੰਦੇ ਹੋ ਕਿ ਆਮ ਆਦਮੀ ਨੇ ਕੀ ਕੀਤਾ, ਇਹਨਾਂ ਨੇ 2 ਸਾਲ ਦੇ ਵਿੱਚ ਨੁਕਸਾਨ ਕੀਤਾ ਪੰਜਾਬ ਦਾ। 80,000 ਕਰੋੜ ਕਰਜ਼ਾ ਲੈ ਲਿਆ, 1 ਰੁਪਈਆ ਥੱਲੇ ਕਿਤੇ ਲੱਗਿਆ ਵਾ ਨਹੀਂ ਲੱਗਦਾ। ਇਸ ਕਰਕੇ ਇਹਨਾਂ ਨੇ ਸਾਡੇ ਪੈਸੇ ਜਹਾਜ਼ਾਂ ਦੇ ਧੂਏ 'ਚ ਰੋਲਤੇ। ਇਹਨਾਂ ਨੇ ਆਮ ਆਦਮੀ ਪਾਰਟੀ ਦੀ ਮਸ਼ਹੂਰੀਆਂ ਕਰਨ ਵਾਸਤੇ ਸਾਡਾ ਪੈਸਾ ਖਤਮ ਕਰਤਾ। ਇਹ ਲੋਕ ਕਿਸੇ ਤਰ੍ਹਾਂ ਵੀ ਪੰਜਾਬ ਦੇ ਪ੍ਰਸ਼ਾਸਕ ਰਾਜੇ ਜਾਂ ਮੁੱਖ ਮੰਤਰੀ ਰਹਿਣ ਦੇ ਕਾਬਿਲ ਨਹੀਂ ਹੈ। ਜਿਹੜੇ ਕਹਿੰਦੇ ਸੀ ਖੜਾਂਗੇ ਨਾ ਤੇਰੇ ਛੱਡ ਕੇ ਮੈਦਾਨ ਭੱਜ ਗਏ, ਤੁਸੀਂ ਵੀ ਪਿਛਲੀ ਇੰਟਰਵਿਊ ਦੇ ਵਿੱਚ ਇੱਕ ਜ਼ਿਕਰ ਕੀਤਾ, ਤਾਂ ਕਿਹੜੇ ਬੰਦੇ ਸੀ ਜਿਹੜੇ ਮੈਦਾਨ ਛੱਡ ਕੇ ਭੱਜ ਗਏ? ਨਹੀਂ, ਉਹ ਤਾਂ ਕਿਸੇ ਨੇ ਇਹਦੇ ਬਾਰੇ ਪੁੱਛਿਆ ਸੀ, ਚੌਧਰੀ ਬਾਰੇ ਜਾਂ ਸਾਡੇ ਅਸਲ ਦੇ ਵਿੱਚ 2-3 ਲੀਡਰ ਜ਼ਰੂਰ ਗਏ ਹੈ, ਵਰਕਰ ਕੋਈ ਨਹੀਂ ਖੜਾ, ਲੋਕ ਉੱਥੇ ਹੀ ਖੜੇ ਹੈ। ਕਹਿੰਦਾ ਉਹ ਮੌਸਮ ਵਾਂਗੂ ਬਦਲ ਗਏ, ਅਸੀਂ ਰੁੱਖਾਂ ਵਾਂਗੂ ਖੜੇ ਰਹੇ। ਲੋਕ ਉਸੇ ਤਰ੍ਹਾਂ ਖੜੇ ਹੈ ਰੁੱਖਾਂ ਵਾਂਗੂ, ਲੋਕ ਪਾਰਟੀ ਦੀ ਮਦਦ ਕਰ ਰਹੇ ਹੈ। ਕਿਸੇ ਲੋਕਾਂ ਨੇ ਸਾਬਤ ਕਰਤਾ ਕਿ ਅਸੀਂ ਤੁਹਾਨੂੰ ਲੀਡਰ ਬਣਾਉਂਦੇ ਹੋ, ਤੁਸੀਂ ਸਾਨੂੰ ਵੋਟਰ ਨਹੀਂ ਬਣਾਉਂਦੇ। ਤੇ ਲੋਕ ਨੇ ਇਹ ਵੀ ਸਾਬਤ ਕਰਤਾ ਕਿ ਜੇ ਤੁਸੀਂ ਬਦਲੋਗੇ ਤਾਂ ਅਸੀਂ ਨਹੀਂ ਬਦਲਦੇ, ਅਸੀਂ ਆਪਣੀ ਪਾਰਟੀ ਔਰ ਸਮਾਜ ਔਰ ਲੋਕਾਂ ਦੀ ਬਿਹਤਰੀ ਵਾਸਤੇ ਖੜੇ ਹਾਂ। ਜਿਵੇਂ ਪੰਜਾਬ ਦੇ ਮੌਸਮ ਬਦਲ ਰਹੇ ਨੇ, ਉਵੇਂ ਜ਼ਿਕਰੀ ਸਿਆਸਤਦਾਨ ਵੀ ਬਦਲ ਰਹੇ ਨੇ। ਤੁਹਾਡੇ ਅਜ਼ੀਜ਼ ਰਹੇ ਦਲਵੀਰ ਸਿੰਘ ਗੋਲਡੀ, ਉਹ ਵੀ ਆਮ ਆਦਮੀ ਪਾਰਟੀ 'ਚ ਚਲੇ ਗਏ। ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਦੇ ਵੱਲੋਂ ਕੱਲ੍ਹ ਇੱਕ ਕੰਪੇਨ ਕਰੀ ਜਾ ਰਹੀ ਸੀ, ਕਹਿ ਰਹੇ ਸੀ ਕਿ ਦੂਜੀਆਂ ਪਾਰਟੀਆਂ ਨੂੰ ਲੀਡਰ ਹੀ ਨਹੀਂ ਮਿਲ ਰਹੇ, ਉਹ ਸਾਡੇ ਤੋਂ ਮੰਗ ਰਹੇ ਨੇ ਲੀਡਰ। ਭਗਵੰਤ ਮਾਨ ਕਹਿ ਰਿਹਾ ਸੀ ਇਹ ਕਹਿੰਦੇ ਛੱਜ ਤਾਂ ਬੋਲੇ, ਛਾਨਣੀ ਵੀ ਬੋਲੇ। ਤੁਸੀਂ ਦੱਸੋ, ਇੱਥੇ ਬਾਈ ਇਲੈਕਸ਼ਨ ਆਈ, ਇਹਨਾਂ ਨੂੰ ਬੰਦਾ ਨਹੀਂ ਮਿਲਿਆ, ਇਹਨਾਂ ਨੇ ਕਾਂਗਰਸ 'ਚੋਂ ਰਿੰਕੂ ਲਿਆ। ਉਸ ਤੋਂ ਬਾਅਦ ਹੁਣ ਫੇਰ ਰਿੰਕੂ ਇਹਨਾਂ ਨੂੰ ਛੱਡ ਕੇ ਚਲੇ ਗਿਆ, ਫੇਰ ਬੰਦਾ ਨਹੀਂ ਮਿਲਿਆ, ਇਹਨਾਂ ਨੇ ਅਕਾਲੀਆਂ 'ਚੋਂ ਢੀਨੂ ਲਿਆ। ਆ ਹੁਸ਼ਿਆਰਪੁਰ ਦੇ ਵਿੱਚ ਇਹ ਚੱਬੇਵਾਲ ਨੂੰ ਕਾਂਗਰਸ 'ਚੋਂ ਲਿਆ ਕੇ ਖੜਾ ਕੀਤਾ ਹੈ। ਫਤਿਹਗੜ੍ਹ ਸਾਹਿਬ ਦੇ ਵਿੱਚ ਕਾਂਗਰਸ 'ਚੋਂ ਜੀਪੀ ਨੂੰ ਲਿਜਾ ਕੇ ਖੜਾ ਕੀਤਾ ਹੈ। ਮੈਂ ਪੁੱਛਣਾ ਚਾਹੁੰਦਾ ਹਾਂ ਕਿ ਬੰਦੇ ਤਾਂ ਤੁਹਾਨੂੰ ਨਹੀਂ ਮਿਲ ਰਹੇ, ਪਰ ਮੈਂ ਇਹ ਵੀ ਪੁੱਛਣਾ ਚਾਹੁੰਦਾ ਕਿ ਜਿਹੜੇ ਇਨਕਲਾਬ ਦੇ ਨਾਅਰੇ ਥੱਲੇ ਨੌਜਵਾਨ ਆਏ ਸੀ ਤੁਹਾਡੇ ਕੋਲ, ਜਿਨ੍ਹਾਂ ਨੇ ਆਪਣੇ ਘਰ ਦਾ ਦਾਅ 'ਤੇ ਲਾਤੇ, ਜਿਨ੍ਹਾਂ ਨੇ ਆਪਣੀ ਸਾਰਾ ਕੁਝ ਦਾਅ 'ਤੇ ਲਾ ਕੇ ਪਾਰਟੀ ਨੂੰ ਇਹ ਸਮਝ ਕੇ ਤਗੜਾ ਕੀਤਾ ਕਿ ਤੁਸੀਂ ਇਨਕਲਾਬੀ ਹੋ, ਉਹਨਾਂ ਨੂੰ ਕਿਉਂ ਨਹੀਂ ਟਿਕਟ? ਕਿਉਂ ਨੌਜਵਾਨਾਂ ਨੂੰ ਤੁਸੀਂ ਬਰਗਲਾ ਕੇ ਪਿੱਛੇ ਤਾਂ ਲਾਇਆ, ਲੇਕਿਨ ਟਿਕਟਾਂ ਨਹੀਂ? ਟਿਕਟਾਂ ਤੁਸੀਂ ਫੇਰ ਬਾਹਰ ਤੋਂ ਲਿਆ ਕੇ ਦਿੰਦੇ ਹੋ। ਤੁਸੀਂ ਪਹਿਲਾਂ ਕਹਿੰਦੇ ਸੀ ਅਸੀਂ ਤਾਂ ਫੜੀ ਵਾਲੇ ਨੂੰ ਵੀ MLA ਮੰਤਰੀ ਬਣਾ ਦਿੰਦੇ, ਹੁਣ ਕਿਉਂ ਨਹੀਂ ਦਿੱਤੀ ਉਹਨਾਂ ਨੂੰ ਟਿਕਟਾਂ ਜਿਹੜੇ ਤੁਹਾਡੇ ਪਿੱਛੇ ਲੱਗੇ ਹੋਏ ਸੀ? ਇਹਨਾਂ ਦੀਆਂ ਇਹ ਕਹਿੰਦੇ ਸੀ ਅਸੀਂ ਕਿਸੇ ਨਾਲ ਅਲਾਇੰਸ ਨਹੀਂ ਕਰਦੇ, ਹੁਣ ਕਾਂਗਰਸ ਨਾਲ ਵੀ ਕੀਤਾ ਹੋਇਆ, ਇਹ ਇੰਡੀਆ ਅਲਾਇੰਸ ਵਿੱਚ ਵੀ ਹੈਗੇ। ਇਹ ਕਹਿੰਦੇ ਸੀ ਅਸੀਂ ਬਾਹਰੋਂ ਬੰਦਾ ਨਹੀਂ ਲਿਆਉਂਦੇ, ਇਹ ਕਹਿੰਦੇ ਸੀ ਅਸੀਂ VIP ਕਲਚਰ ਖਤਮ ਕਰ ਦਾਂਗੇ, ਇਹ ਕਹਿੰਦੇ ਜੀ ਅਸੀਂ ਕਰਪਸ਼ਨ ਨਹੀਂ ਕਰਾਂਗੇ। ਇੱਥੇ ਦੁਨੀਆ ਭਰ ਦੀ ਕਰਪਸ਼ਨ ਹੋ ਰਹੀ, ਦੁਨੀਆ ਭਰ ਦੇ ਨਸ਼ੇ ਵਿਕ ਰਹੇ। ਕਿਹੜੀ ਆਈਡੀਓਲੋਜੀ ਪਰ ਭਗਵੰਤ ਮਾਨ ਖੜਾ ਹੈ? ਕਰ ਕਿਆ ਰਿਹਾ ਹੈ? ਮੈਂ ਪਹਿਲਾਂ ਕਿਹਾ ਸੀ ਸ਼ਰਾਬੀ ਨੂੰ ਤਾਂ ਕੋਈ ਨਿਆਣਾ ਨਹੀਂ ਫੜਾਉਂਦਾ, ਆਪਾਂ ਪੰਜਾਬ ਸਾਂਭੀ ਜਾਂਦੇ ਹਾਂ। ਤੇ ਅੱਜ ਪੰਜਾਬ ਦਾ ਇੰਨਾ ਬੜਾ ਨੁਕਸਾਨ ਹੋ ਗਿਆ, ਪਿਛਲੇ 2 ਸਾਲ ਕਾਲੇ ਅੱਖਰਾਂ 'ਚ ਲਿਖਣ ਵਾਲੇ ਸਾਲ ਬਣ ਗਏ ਆ। ਤੇ ਜੇ ਇਹ ਹੋਰ ਥੋੜ੍ਹੀ ਦੇਰ ਰਹਿ ਗਏ ਤਾਂ ਇਹ ਪੰਜਾਬ ਨੂੰ ਬਿਲਕੁਲ ਮਲੀਆ ਮੇਟ ਕਰ ਦੇਣਗੇ। ਮੈਂ ਇਹ ਦੱਸ ਰਿਹਾ ਤੁਹਾਨੂੰ ਕਿ ਆਹ 4 ਤਰੀਕ ਲੰਘਣੀ ਹੈ, 2 ਮਹੀਨੇ ਦੇ ਵਿੱਚ ਇਹ ਜਿਹੜੀ ਸਰਕਾਰ ਹੈ ਚਲਦੀ ਹੋ ਜਾਣੀ ਹੈ, ਗਿਰ ਜਾਣੀ ਹੈ।
ਪੰਜਾਬ ਦੇ ਪੁੱਤਾਂ ਦੇ ਉੱਪਰ NSA ਲੱਗ ਗਈ, ਪੰਜਾਬ ਦੇ ਪੁੱਤਾਂ ਨੂੰ ਡਿਬਰੂਗੜ੍ਹ ਦੇ ਵਿੱਚ ਭੇਜ ਦਿੱਤਾ ਗਿਆ, ਜੇਲ੍ਹਾਂ ਭਰ ਦਿੱਤੀਆਂ ਗਈਆਂ ਲਗਾਤਾਰ। ਮਾਹੌਲ ਫਿਰ ਉਹੀ 84 ਤੋਂ ਲੈ ਕੇ 95 ਤੱਕ ਦਾ ਜੋ ਦੌਰ ਪੰਜਾਬ ਨੇ ਦੇਖਿਆ ਉਹ ਸਾਹਮਣੇ ਹੂਬਹੂ ਖੜਾ ਕਰ ਦਿੱਤਾ। ਇਹ ਉਸ ਮਾਹੌਲ ਦੇ ਵਿੱਚੋਂ ਕਿਵੇਂ ਗੁਜ਼ਰੇ? ਪੰਜਾਬ ਦੇ ਲੋਕ ਸੱਚੀ ਮੁੱਚੀ ਇਹਨਾਂ ਨੂੰ ਸੱਚੇ ਸਮਝ ਕੇ ਗੱਲਾਂ ਵਿੱਚ ਆ ਗਏ। ਇਹਨਾਂ ਨੇ ਲੋਕਾਂ ਨੂੰ ਬੜਾ ਭਾਰੀ ਧੋਖਾ ਦਿੱਤਾ ਹੈ। ਕਿਸਾਨੀ ਨੂੰ ਇਹ ਕਹਿੰਦਾ ਜੀ ਮੈਂ ਕਿਸਾਨ ਦਾ ਪੁੱਤ ਹੈ, ਤੁਸੀਂ ਮੈਨੂੰ ਜਿਤਾਓ। ਜਿੰਨਾ ਕਿਸਾਨੀ ਦਾ ਨੁਕਸਾਨ ਭਗਵੰਤ ਮਾਨ ਨੇ ਕੀਤਾ ਕਦੇ ਕਿਸੇ ਨੇ ਨਹੀਂ ਕੀਤਾ। 12,000 ਮੁਆਵਜ਼ਾ ਹੁੰਦਾ ਸੀ, ਮੈਂ 2-3 ਮਹੀਨੇ ਮੁੱਖ ਮੰਤਰੀ ਰਿਹਾ। 17,000 ਕਰਕੇ 17,000 ਦਾ ਜਿੰਨਾ ਨਰਮਾ ਮਾਲ ਵਿੱਚ ਖਰਾਬ ਹੋਇਆ ਸੀ ਸਭ ਨੂੰ ਮੁਆਵਜ਼ਾ 17,000 ਪਲੱਸ 10% ਉਹਨਾਂ ਦੇ ਚੋਗਿਆਂ ਨੂੰ ਲੇਬਰ ਨੂੰ ਵੀ ਦਿੱਤਾ। ਤੇ ਇਸ ਬੰਦੇ ਨੇ ਕਿਹਾ ਸੀ ਮੈਂ ਮੁਰਗੀਆਂ ਦੇ ਵੀ ਦੇਵਾਂਗਾ, ਆਂਡਿਆਂ ਦੇ ਵੀ ਦੇਵਾਂਗਾ। 5 ਰੁਪਏ ਕਿਸੇ ਦੇ ਹੱਥ ਤੇ ਮੁਆਵਜ਼ਾ ਨਹੀਂ ਰੱਖਿਆ। ਮੁਆਵਜ਼ਾ 17,000 ਤੋਂ ਘਟਾ ਕੇ 6700 ਕਰਤਾ। ਕਿਸਾਨਾਂ ਦੀ ਉਹ ਕਟਾਈ ਕੀਤੀ ਹੈ ਇਹਨੇ। ਹਰਿਆਣੇ 'ਚੋਂ ਆ ਕੇ ਇੱਧਰ ਗੋਲੀਆਂ ਚਲਾਈਆਂ, ਸਾਡੇ ਕਿਸਾਨ ਮਾਰਿਆ ਗਿਆ, ਸਾਡੇ ਉੱਥੇ ਨੌਜਵਾਨ ਔਰ ਕਿਸਾਨ ਫੱਟੜ ਹੋਏ। ਕਿਸੇ ਤੇ ਇਹਨੇ ਕੋਈ ਕਾਰਵਾਈ ਨਹੀਂ ਕੀਤੀ। ਸਿੱਖੀ ਦੇ ਖਿਲਾਫ ਇਹ ਕਹਿੰਦਾ ਸੀ ਮੈਂ ਸਿੱਖ ਹਾਂ। ਇਹਨੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਗ੍ਰੰਥੀ ਦੱਸਿਆ। ਇਹਨੇ SGPC ਦਾ ਐਕਟ ਅਮੈਂਡ ਕੀਤਾ ਜਿਹੜਾ ਅੱਜ ਤੱਕ ਨਾ ਕਾਂਗਰਸ ਕਰ ਸਕੀ, ਨਾ BJP ਕਰ ਸਕੀ, ਨਾ ਅੰਗਰੇਜ਼ ਕਰ ਸਕੇ। ਔਰ ਇਹ ਸੰਧੀ ਸੀ ਕਿ SGPC ਦਾ ਜਿਹੜਾ 1925 ਦਾ ਸਿੱਖ ਐਕਟ ਹੈ ਉਹਨੂੰ ਤੁਸੀਂ ਅਮੈਂਡ ਨਹੀਂ ਕਰ ਸਕਦੇ ਬਿਨਾਂ ਕੌਨਫੀਡੈਂਸ ਲਏ ਵੇ SGPC ਨੂੰ ਜਾਂ ਸਿੱਖ ਕੌਮ ਨੂੰ। ਇਸ ਨੇ ਲੋਕਾਂ ਦੇ ਨਾਲ ਗਰਦਾਰੀ ਕੀਤੀ, ਸਿੱਖਾਂ ਦੇ ਨਾਲ। ਸਿੱਖਾਂ ਦੇ ਕਾਨੂੰਨ ਨੂੰ ਇਹਨੇ ਅਮੈਂਡ ਕੀਤਾ। ਅਜਿਹੇ ਬੰਦੇ ਨੂੰ ਕਿਆ ਰਗੜ ਕੇ ਫੋੜੇ ਪਰ ਲਾਣਾ? ਕਿੱਧਰ ਦਾ ਇਹ ਸਿੱਖ ਹੈ, ਕਿੱਧਰ ਦਾ ਇਹ ਕਿਸਾਨ ਹੈ? ਇਹ ਦੁਸ਼ਮਣ ਹੈ ਇਹਨਾਂ ਜਮਾਤਾਂ ਦਾ। ਇਸ ਬੰਦੇ ਦਾ ਕਿਆ ਦੀਨ ਧਨ ਮੈਨੂੰ ਨਹੀਂ ਪਤਾ, ਲੇਕਿਨ ਇਹ ਸਿੱਖ ਨਹੀਂ ਹੈ, ਇਹ ਕਿਸਾਨ ਨਹੀਂ ਹੈ, ਇਹ ਪੰਜਾਬ ਵਿਰੋਧੀ ਬੰਦਾ ਹੈ। ਤੁਸੀਂ ਕਹਿ ਰਹੇ ਹੋ ਕਿ ਸਿੱਖ ਨਹੀਂ, ਕਿਸਾਨ ਨਹੀਂ, ਪਰ ਮੁੱਖ ਮੰਤਰੀ ਸਾਹਿਬ ਤਾਂ ਇਹ ਕਹਿੰਦੇ ਕਿ ਅਸੀਂ ਰਾਤ ਨੂੰ 2-2 ਵਜੇ ਤੱਕ ਮੀਟਿੰਗਾਂ ਕਰਵਾਉਂਦੇ ਰਹੇ ਹਾਂ ਕਿਸਾਨਾਂ ਦੀਆਂ। ਅੱਜ ਤੱਕ ਕਿਹੜਾ ਮੁੱਖ ਮੰਤਰੀ ਜਿਹੜਾ ਰਾਤ ਨੂੰ 2-2 ਵਜੇ ਤੱਕ ਉੱਠਦਾ ਰਿਹਾ? ਹਾਲਾਂਕਿ ਅਸੀਂ ਤੁਹਾਨੂੰ ਦੇਖਦੇ ਰਹੇ ਹਾਂ, ਤੁਸੀਂ ਚੱਲਦੇ ਫਿਰਦੇ ਰਹੇ ਹੋਗੇ। ਉਹ ਕਹਿੰਦਾ ਜੀ ਮੈਂ ਵਕੀਲ ਬਣਿਆ, ਇਹੀ ਕਹਿੰਦਾ ਕਿਸਾਨਾਂ ਦਾ। ਇਹੋ ਜਿਹੇ ਮਾੜੇ ਵਕੀਲ ਤੇ ਕਿਆ ਕਰਾਉਣਾ ਹੈ ਜਿਹੜਾ ਸਾਰੇ ਕੇਸ ਹਾਰ ਜਾਵੇ? ਉਹ ਇਹੋ ਜਿਹੇ ਵਕੀਲ ਨੂੰ ਕਰਨਾ ਚਾਹੀਦਾ। ਅਜਿਹੇ ਮੀਡੀਏਟਰ, ਇਹੋ ਜਿਹੇ ਲੀਡਰ ਤੋਂ ਕਿਆ ਕਰਾਉਣਾ ਜਿਹੜਾ ਆਪਣੇ ਬੰਦਿਆਂ ਪਰ ਤਾਂ ਚਲਵਾਵੇ ਗੋਲੀਆਂ, ਉਹਨਾਂ ਨੂੰ ਕਰੇ ਫੱਟੜ, ਉਹਨਾਂ ਪਰ ਅਥਰੂ ਗੈਸ ਚੱਲੇ ਤੇ ਦੂਜਿਆਂ ਤੇ ਕੋਈ ਕਾਰਵਾਈ ਨਾ ਬਾਈ ਨਾ ਕਰੇ। ਜਿਹੜਾ ਜਲੰਧਰ ਸੀਟ ਆ ਇਸ ਨੂੰ ਕਾਫੀ ਹੌਟ ਸੀਟ ਮੰਨਿਆ ਗਿਆ। ਜਦੋਂ ਬਾਈ ਇਲੈਕਸ਼ਨ ਹੋਈ ਉਦੋਂ ਚੌਧਰੀ ਪਰਿਵਾਰ ਤੁਹਾਡੇ ਨਾਲ ਹਿੱਕ ਠੋਕ ਕੇ ਖੜਾ ਸੀ। ਚੌਧਰੀ ਪਰਿਵਾਰ ਨੂੰ ਟਿਕਟ ਦਿੱਤੀ ਗਈ। ਇਸ ਵਾਰ ਜਿਹੜਾ ਕਿ ਉਹ ਵੀ ਬਦਲ ਚੁੱਕੇ ਨੇ। ਇਹ ਚੌਧਰੀ ਪਰਿਵਾਰ ਦੇ ਨਾਲ ਮੈਂ ਖੜਾ ਸੀ ਹਿੱਕ ਠੋਕ ਕੇ ਜਦੋਂ ਉਹਨਾਂ ਨੂੰ ਟਿਕਟ ਮਿਲੀ। ਮੌਕੇ ਦੀ ਸਰਕਾਰ ਨੂੰ ਕਿਵੇਂ ਦੇਖਦੇ ਹੋ? ਜਿਹੜੇ ਵੱਡੇ ਵੱਡੇ ਵਾਅਦੇ ਗਰੰਟੀਆਂ ਦੇ ਕੇ ਸਰਕਾਰ ਆਈ, ਉਹ ਗਰੰਟੀਆਂ ਦੇ ਵਿੱਚੋਂ ਕਿੰਨੀਆਂ ਗਰੰਟੀਆਂ ਪੂਰੀਆਂ ਹੋਈਆਂ? ਕਿਉਂਕਿ ਤੁਸੀਂ ਇੱਕ ਚੋਣ ਕੈਂਪੇਨ ਕਰ ਰਹੇ ਹੋ, ਲੋਕਾਂ ਦੇ ਵਿੱਚ ਵਿਚਰਦੇ ਹੋ। 26 ਜਨਵਰੀ ਦਾ ਤੇ 15 ਅਗਸਤ ਦਾ ਇੱਕ ਐਸਾ ਦਿਨ ਹੁੰਦਾ ਸੰਵਿਧਾਨ ਦਾ ਜਦੋਂ ਮੁੱਖ ਮੰਤਰੀ ਸਟੇਜ ਤੇ ਖੜ ਕੇ ਆਪਣੀਆਂ ਸਰਕਾਰ ਦੀਆਂ ਉਪਲਬਧੀਆਂ ਗਿਣਾਉਂਦਾ ਹੈ। ਪਰ ਮੁੱਖ ਮੰਤਰੀ ਕੋਲ ਕੋਈ ਸਰਕਾਰ ਦੀ ਉਪਲਬਧੀ ਗਿਣਾਉਣ ਨੂੰ ਹੈ ਹੀ ਨਹੀਂ ਸੀ। ਉਹ ਆਪਣੀ ਉਪਲਬਧੀ ਗਿਣਾਉਣ ਲੱਗ ਗਿਆ। ਕਹਿੰਦਾ ਜੀ ਮੇਰੇ ਖੁਸ਼ੀ ਆਉਣ ਵਾਲੀ ਹੈ। ਉਹ ਯਾਰ ਤੂੰ ਸਰਕਾਰ ਦੀ ਗੱਲ ਕਰ। ਥੋੜੇ ਦਿਨਾਂ ਬਾਅਦ ਉਹਦੇ ਬੱਚਾ ਹੋਇਆ ਤਾਂ ਮੈਨੂੰ ਪੱਤਰਕਾਰ ਕਹਿੰਦੇ ਬਈ ਜੀ ਉਹਨਾਂ ਦੇ ਬੱਚਾ ਹੋਇਆ, ਤੁਹਾਡਾ ਕਿਆ ਕਹਿਣਾ? ਮੈਂ ਕਿਹਾ ਜੀ ਉਹਨਾਂ ਨੇ ਐਲਾਨ ਕੀਤਾ ਸੀ ਕਿ ਬੱਚਾ ਹੋਣਾ ਹੈ ਤੇ ਅੱਜ ਬੱਚਾ ਹੋਇਆ। ਮੈਂ ਉਹਨਾਂ ਨੂੰ ਵਧਾਈ ਦਿੰਦਾ, ਪਰ 2 ਸਾਲ ਤੋਂ ਪਹਿਲੇ ਹੀ ਐਲਾਨ ਹੈ ਜਿਹੜਾ ਉਹਨਾਂ ਦਾ ਪੂਰਾ ਹੋਇਆ, ਹੋਰ ਤਾਂ ਕੁਝ ਕੀਤਾ ਨਹੀਂ। ਕਿ ਤੁਸੀਂ ਕਹਿੰਦੇ ਹੋ ਕਿ ਆਮ ਆਦਮੀ ਨੇ ਕੀ ਕੀਤਾ? ਇਹਨਾਂ ਨੇ 2 ਸਾਲ ਦੇ ਵਿੱਚ ਨੁਕਸਾਨ ਕੀਤਾ ਪੰਜਾਬ ਦਾ। 80,000 ਕਰੋੜ ਕਰਜ਼ਾ ਲੈ ਲਿਆ, 1 ਰੁਪਈਆ ਥੱਲੇ ਕਿਤੇ ਲੱਗਿਆ ਵਾ ਨਹੀਂ ਲੱਗਦਾ। ਇਸ ਕਰਕੇ ਇਹਨਾਂ ਨੇ ਸਾਡੇ ਪੈਸੇ ਜਹਾਜ਼ਾਂ ਦੇ ਧੂਏ 'ਚ ਰੋਲਤੇ। ਇਹਨਾਂ ਨੇ ਆਮ ਆਦਮੀ ਪਾਰਟੀ ਦੀ ਮਸ਼ਹੂਰੀਆਂ ਕਰਨ ਵਾਸਤੇ ਸਾਡਾ ਪੈਸਾ ਖਤਮ ਕਰਤਾ। ਇਹ ਲੋਕ ਕਿਸੇ ਤਰ੍ਹਾਂ ਵੀ ਪੰਜਾਬ ਦੇ ਪ੍ਰਸ਼ਾਸਕ ਰਾਜੇ ਜਾਂ ਮੁੱਖ ਮੰਤਰੀ ਰਹਿਣ ਦੇ ਕਾਬਿਲ ਨਹੀਂ ਹੈ। ਜਿਹੜੇ ਕਹਿੰਦੇ ਸੀ ਖੜਾਂਗੇ ਨਾ ਤੇਰੇ ਛੱਡ ਕੇ ਮੈਦਾਨ ਭੱਜ ਗਏ, ਤੁਸੀਂ ਵੀ ਪਿਛਲੀ ਇੰਟਰਵਿਊ ਦੇ ਵਿੱਚ ਇੱਕ ਜ਼ਿਕਰ ਕੀਤਾ। ਉਹ ਕਿਹੜੇ ਬੰਦੇ ਸੀ ਜਿਹੜੇ ਮੈਦਾਨ ਛੱਡ ਕੇ ਭੱਜ ਗਏ? ਮੌਸਮ ਵਾਂਗੂ ਬਦਲ ਗਏ, ਅਸੀਂ ਰੁੱਖਾਂ ਵਾਂਗੂ ਖੜੇ ਰਹੇ। ਲੋਕ ਉਸੇ ਤਰ੍ਹਾਂ ਖੜੇ ਆ ਰੁੱਖਾਂ ਵਾਂਗੂ। ਲੋਕ ਪਾਰਟੀ ਦੀ ਮਦਦ ਕਰ ਰਹੇ ਆ।
ਜਿਵੇਂ ਪੰਜਾਬ ਦੇ ਮੌਸਮ ਬਦਲ ਰਹੇ ਨੇ ਉਵੇਂ ਜ਼ਿਕਰੀ ਸਿਆਸਤਦਾਨ ਵੀ ਬਦਲ ਰਹੇ ਨੇ। ਤੁਹਾਡੇ ਅਜ਼ੀਜ਼ ਰਹੇ ਦਲਵੀਰ ਸਿੰਘ ਗੋਲਡੀ, ਉਹ ਵੀ ਆਮ ਆਦਮੀ ਪਾਰਟੀ ਚਲੇ ਗਏ। ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਦੇ ਵੱਲੋਂ ਕੱਲ ਇੱਕ ਕੰਪੇਨ ਕਰੀ ਜਾ ਰਹੀ ਸੀ, ਕਹਿ ਰਹੇ ਸੀ ਕਿ ਦੂਜੀਆਂ ਪਾਰਟੀਆਂ ਨੂੰ ਲੀਡਰ ਹੀ ਨਹੀਂ ਮਿਲ ਰਹੇ, ਉਹ ਸਾਡੇ ਤੋਂ ਮੰਗ ਰਹੇ ਨੇ ਲੀਡਰ। ਕਹਿੰਦੇ ਛੱਜ ਤਾਂ ਬੋਲੇ, ਛਾਨਣੇ ਵੀ ਬੋਲੇ। ਤੁਸੀਂ ਦੱਸੋ, ਇੱਥੇ ਬਾਈ ਇਲੈਕਸ਼ਨ ਆਈ, ਇਹਨਾਂ ਨੂੰ ਬੰਦਾ ਨਹੀਂ ਮਿਲਿਆ, ਇਹਨਾਂ ਨੇ ਕਾਂਗਰਸ ਚੋਂ ਰਿੰਕੂ ਲਿਆ। ਉਸ ਤੋਂ ਬਾਅਦ ਹੁਣ ਫੇਰ ਰਿੰਕੂ ਇਹਨਾਂ ਨੂੰ ਛੱਡ ਕੇ ਚਲੇ ਗਿਆ, ਫੇਰ ਬੰਦਾ ਨਹੀਂ ਮਿਲਿਆ, ਇਹਨਾਂ ਨੇ ਅਕਾਲੀਆਂ ਚੋਂ ਰਿੰਕੂ ਲਿਆ। ਮੈਂ ਪਹਿਲਾਂ ਕਿਹਾ ਸੀ ਸ਼ਰਾਬੀ ਨੂੰ ਤਾਂ ਕੋਈ ਨਿਆਣਾ ਨਹੀਂ ਪੜਾਉਂਦਾ, ਆਪਾਂ ਪੰਜਾਬ ਸਾਂਭੀ ਜਾਂਦੇ ਹਾਂ। ਤੇ ਅੱਜ ਪੰਜਾਬ ਦਾ ਇੰਨਾ ਬੜਾ ਨੁਕਸਾਨ ਹੋ ਗਿਆ, ਪਿਛਲੇ 2 ਸਾਲ ਕਾਲੇ ਅੱਖਰਾਂ 'ਚ ਲਿਖਣ ਵਾਲੇ ਸਾਲ ਬਣ ਗਏ ਆ। ਤੇ ਜੇ ਇਹ ਹੋਰ ਥੋੜੀ ਦੇਰ ਰਹਿ ਗਏ ਤਾਂ ਇਹ ਪੰਜਾਬ ਨੂੰ ਬਿਲਕੁਲ ਮਲੀਆ ਮੀਟ ਕਰ ਦੇਣਗੇ। ਇਹਨਾਂ ਨੇ ਲੋਕਾਂ ਨੂੰ ਬੜਾ ਭਾਰੀ ਧੋਖਾ ਦਿੱਤਾ ਹੈ। ਕਿਸਾਨੀ ਨੂੰ ਇਹ ਕਹਿੰਦਾ ਜੀ ਮੈਂ ਕਿਸਾਨ ਦਾ ਪੁੱਤ ਹਾਂ, ਤੁਸੀਂ ਮੈਨੂੰ ਜਿਤਾਓ। ਜਿੰਨਾ ਕਿਸਾਨੀ ਦਾ ਨੁਕਸਾਨ ਭਗਵੰਤ ਮਾਨ ਨੇ ਕੀਤਾ ਕਦੇ ਕਿਸੇ ਨੇ ਨਹੀਂ ਕੀਤਾ। ਤੇ ਇਸ ਬੰਦੇ ਨੇ ਕਿਹਾ ਸੀ ਮੈਂ ਮੁਰਗੀਆਂ ਦੇ ਵੀ ਦੇਵਾਂਗਾ, ਆਂਡਿਆਂ ਦੇ ਵੀ ਦੇਵਾਂਗਾ। 5 ਰੁਪਏ ਕਿਸੇ ਦੇ ਹੱਥ ਦੇ ਮੁਆਵਜ਼ਾ ਨਹੀਂ ਰੱਖਿਆ। ਮੁਆਵਜ਼ਾ 17,000 ਤੋਂ ਘਟਾ ਕੇ 6700 ਕਰਤਾ। ਸਿੱਖੀ ਦੇ ਖਿਲਾਫ ਇਹ ਕਹਿੰਦਾ ਸੀ ਮੈਂ ਸਿੱਖ ਹਾਂ। ਇਹਨੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਗ੍ਰੰਥੀ ਦੱਸਿਆ। ਸਿੱਖਾਂ ਦੇ ਕਾਨੂੰਨ ਨੂੰ ਇਹਨੇ ਅਮੈਂਡ ਕੀਤਾ। ਅਜਿਹੇ ਬੰਦੇ ਨੂੰ ਕਿਆ ਰਗੜ ਕੇ ਫੋੜੇ ਪਰ ਲਾਣਾ, ਕਿੱਧਰ ਦਾ ਇਹ ਸਿੱਖ ਹੈ? ਸਿਰ ਤੇ ਤਾਜ ਵੇਖਣ ਨੂੰ ਜਵਾਨਾ ਰੁਕ ਗਿਆ ਏ, ਫਿਰ ਉਹੀ ਪਰਵਾਜ਼ ਵੇਖਣ ਨੂੰ। ਤਾਂ ਵਾਕਈ ਜਿਹੜਾ ਕਿ ਜਵਾਨਾ ਇੱਕ ਸਮੇਂ ਦੇ ਲਈ ਰੁਕ ਗਿਆ ਸੀ ਕਿ ਸਰਦਾਰ ਚਰਨਜੀਤ ਸਿੰਘ ਚੰਨੀ ਜਿਹੜੇ ਕਿ ਸਾਬਕਾ ਮੁੱਖ ਮੰਤਰੀ ਨੇ, ਫਿਰ ਕਦੋਂ ਲੋਕਾਂ ਦੇ ਵਿੱਚ ਵਿਚਰਨਗੇ, ਕਦੋਂ ਜਿਹੜਾ ਕਿ ਸਾਡੇ ਮੁੱਦਿਆਂ ਦੀ ਗੱਲ ਕਰਨਗੇ। ਤਾਂ ਸਾਡੇ ਨਾਲ ਅੱਜ ਸਾਬਕਾ ਸੀਐਮ ਮੌਜੂਦ ਨੇ। ਚੰਨੀ ਸਾਹਿਬ ਬਹੁਤ ਸਵਾਗਤ ਆ। ਵਾਹਿਗੁਰੂ ਜੀ ਕਾ ਖਾਲਸਾ। ਧੰਨਵਾਦ। ਜਿਵੇਂ ਮੈਂ ਸ਼ੁਰੂਆਤ ਦੇ ਵਿੱਚ ਕਿਹਾ ਕਿ ਕਲੇਜੇ ਤੀਰ ਵੇਖਣ ਨੂੰ, ਸਿਰ ਤੇ ਤਾਜ ਵੇਖਣ ਨੂੰ ਜਵਾਨਾ ਰੁਕ ਗਿਆ ਏ, ਫਿਰ ਉਹੀ ਪਰਵਾਜ਼ ਵੇਖਣ ਨੂੰ। ਵਾਕਈ ਜਵਾਨਾ ਰੁਕ ਗਿਆ ਸੀ ਇੱਕ ਸਮੇਂ ਦੇ ਲਈ। ਪਰਮਾਤਮਾ ਦੀ ਮੌਜ ਹੁੰਦੀ ਹੈ, ਉਹ ਜਿੱਥੇ ਰੱਖਦਾ ਉੱਥੇ ਬੰਦੇ ਨੂੰ ਰਹਿਣਾ ਚਾਹੀਦਾ। ਤਾਂ ਇੱਕ ਵਾਰ ਜ਼ਰੂਰ ਹਾਰ ਦੇ ਕਾਰਨ ਔਰ ਕੰਮ ਨਹੀਂ ਸੀ ਲੋਕਾਂ ਵਾਸਤੇ, ਲੇਕਿਨ ਮੈਂ ਫਿਰ ਵੀ ਲੋਕਾਂ 'ਚ ਵਿਚਰਦਾ ਰਿਹਾ। ਤੇ ਅੱਜ ਫਿਰ ਮੌਕਾ ਲੋਕ ਔਰ ਪਰਮਾਤਮਾ ਵੱਲੋਂ ਦਿੱਤਾ ਜਾ ਰਿਹਾ। ਤੇ ਇਲੈਕਸ਼ਨ ਦਾ ਟਿਕਟ ਮਿਲਿਆ, ਜਲੰਧਰ ਵਿੱਚ ਆਇਆ। ਵੱਡਾ ਉਤਸ਼ਾਹ ਜਿਹੜਾ ਹੈ ਲੋਕਾਂ ਦਾ ਦੇਖਣ ਨੂੰ ਮਿਲ ਰਿਹਾ ਇੱਥੇ। ਤੇ ਲੋਕ ਆਪ ਉਮੜ ਕੇ ਮੀਟਿੰਗਾਂ ਕਰਾ ਰਹੇ। ਮੇਰੀ ਇਲੈਕਸ਼ਨ ਲੋਕ ਹੀ ਚਲਾ ਰਹੇ ਆ, ਮੈਂ ਨਹੀਂ ਚਲਾ ਰਿਹਾ। ਤੇ ਵੱਡੇ ਪੱਧਰ ਤੇ ਮੈਨੂੰ ਰੁਝਾਨ ਦਿਖ ਰਿਹਾ। ਚੰਨੀ ਸਾਹਿਬ, ਜਿਹੜਾ ਜਲੰਧਰ ਸੀਟ ਆ ਇਸ ਨੂੰ ਕਾਫੀ ਹੌਟ ਸੀਟ ਮੰਨਿਆ ਗਿਆ। ਜਦੋਂ ਬਾਈ ਇਲੈਕਸ਼ਨ ਹੋਈ ਉਦੋਂ ਚੌਧਰੀ ਪਰਿਵਾਰ ਤੁਹਾਡੇ ਨਾਲ ਹਿੱਕ ਠੋਕ ਕੇ ਖੜਾ ਸੀ। ਚੌਧਰੀ ਪਰਿਵਾਰ ਨੂੰ ਟਿਕਟ ਦਿੱਤੀ ਗਈ। ਇਸ ਵਾਰ ਜਿਹੜਾ ਕਿ ਉਹ ਵੀ ਬਦਲ ਚੁੱਕੇ ਨੇ। ਨਹੀਂ, ਚੌਧਰੀ ਪਰਿਵਾਰ ਦੇ ਨਾਲ ਮੈਂ ਖੜਾ ਸੀ ਇੱਕ ਠੋਕ ਕੇ। ਜਦੋਂ ਉਹਨਾਂ ਨੂੰ ਟਿਕਟ ਮਿਲੀ ਤਾਂ ਉਹਨਾਂ ਨੇ ਮੈਨੂੰ ਕਿਹਾ ਸੀ ਕਿ ਅਸੀਂ ਤੁਹਾਡੇ ਘਰ ਆਉਣਾ ਹੈ ਤੁਹਾਨੂੰ ਕਹਿਣ ਵਾਸਤੇ। ਮੈਂ ਕਿਹਾ ਵੀ ਤੁਹਾਨੂੰ ਆਉਣ ਦੀ ਕੀ ਲੋੜ ਹੈ, ਤੁਹਾਨੂੰ ਪਾਰਟੀ ਨੇ ਟਿਕਟ ਦੇ ਦਿੱਤੀ, ਮੈਂ ਆ ਰਿਹਾ। ਤੇ ਮੈਂ ਇੱਥੇ ਆ ਕੇ ਉਹਨਾਂ ਦੀ ਪੂਰੀ ਮਦਦ ਕੀਤੀ। ਲੇਕਿਨ ਉਹ ਕਿਸੇ ਮੈਨੂੰ ਇਹ ਲੱਗਦਾ ਕਿ ਉਹ ਸਿਰਫ ਇੰਨਾ ਹੀ ਚਾਹੁੰਦੇ ਕਿ ਉਹਨਾਂ ਦੇ ਪਰਿਵਾਰ ਵਿੱਚ ਹੀ ਸਭ ਕੁਝ ਰਹੇ। ਉਹਨਾਂ ਦੇ ਪਰਿਵਾਰ 'ਚ ਇੱਕ MLA ਹੈਗਾ ਤੇ MP ਵੀ ਪਹਿਲਾਂ ਰਿਹਾ ਤੇ ਹੁਣ ਮਾਤਾ ਜੀ ਬਜ਼ੁਰਗ ਵੀ ਹੋ ਗਏ ਹੈ। ਸੋ ਜ਼ਰੂਰੀ ਨਹੀਂ ਸੀ ਕਿ ਉਹਨਾਂ ਨੂੰ ਟਿਕਟ ਮਿਲਦਾ। ਉਹਨਾਂ ਨੂੰ ਇਹ ਰੀਕਨਸਾਈਲ ਕਰਨਾ ਚਾਹੀਦਾ ਸੀ ਤੇ ਅੱਗੇ ਵਧਣਾ ਚਾਹੀਦਾ ਸੀ। ਚੰਨੀ ਸਾਹਿਬ, ਮੌਕੇ ਦੀ ਸਰਕਾਰ ਨੂੰ ਕਿਵੇਂ ਦੇਖਦੇ ਹੋ? ਜਿਹੜੇ ਵੱਡੇ ਵੱਡੇ ਵਾਅਦੇ ਗਰੰਟੀਆਂ ਦੇ ਕੇ ਸਰਕਾਰ ਆਈ, ਉਹ ਗਰੰਟੀਆਂ ਦੇ ਵਿੱਚੋਂ ਕਿੰਨੀਆਂ ਗਰੰਟੀਆਂ ਪੂਰੀਆਂ ਹੋਈਆਂ? ਕਿਉਂਕਿ ਤੁਸੀਂ ਇੱਕ ਚੋਣ ਕੰਪੇਨ ਕਰ ਰਹੇ ਹੋ, ਲੋਕਾਂ ਦੇ ਵਿੱਚ ਵਿਚਰਦੇ ਹੋ। ਪਿਛਲੀ 26 ਜਨਵਰੀ ਨੂੰ ਮੈਂ ਦੇਖਿਆ ਸੀ ਕਿ 26 ਜਨਵਰੀ ਦਾ ਤੇ 15 ਅਗਸਤ ਦਾ ਇੱਕ ਐਸਾ ਦਿਨ ਹੁੰਦਾ ਸੰਵਿਧਾਨ ਦਾ, ਜਦੋਂ ਮੁੱਖ ਮੰਤਰੀ ਸਟੇਜ ਤੇ ਖੜ ਕੇ ਆਪਣੀਆਂ ਸਰਕਾਰ ਦੀਆਂ ਉਪਲਬਧੀਆਂ ਗਿਣਾਉਂਦਾ। ਪਰ ਮੁੱਖ ਮੰਤਰੀ ਕੋਲ ਕੋਈ ਸਰਕਾਰ ਦੀ ਉਪਲਬਧੀ ਗਿਣਾਉਣ ਨੂੰ ਹੈ ਹੀ ਨਹੀਂ ਸੀ। ਉਹ ਆਪਣੀ ਉਪਲਬਧੀ ਗਿਣਾਉਣ ਲੱਗ ਗਿਆ। ਕਹਿੰਦਾ ਜੀ ਮੇਰੇ ਖੁਸ਼ੀ ਆਉਣ ਵਾਲੀ ਹੈ। ਉਹ ਯਾਰ ਤੂੰ ਸਰਕਾਰ ਦੀ ਗੱਲ ਕਰ। ਥੋੜੇ ਦਿਨਾਂ ਬਾਅਦ ਉਹਦੇ ਬੱਚਾ ਹੋਇਆ ਤਾਂ ਮੈਨੂੰ ਪੱਤਰਕਾਰ ਕਹਿੰਦੇ ਬਈ ਜੀ ਉਹਨਾਂ ਦੇ ਬੱਚਾ ਹੋਇਆ, ਤੁਹਾਡਾ ਕਿਆ ਕਹਿਣਾ? ਮੈਂ ਕਿਹਾ ਜੀ ਉਹਨਾਂ ਨੇ ਐਲਾਨ ਕੀਤਾ ਸੀ ਕਿ ਬੱਚਾ ਹੋਣਾ ਤੇ ਅੱਜ ਬੱਚਾ ਹੋਇਆ, ਮੈਂ ਉਹਨਾਂ ਨੂੰ ਵਧਾਈ ਦਿੰਦਾ। ਪਰ 2 ਸਾਲ 'ਚ ਪਹਿਲੇ ਹੀ ਐਲਾਨ ਹੈ ਜਿਹੜਾ ਉਹਨਾਂ ਦਾ ਪੂਰਾ ਹੋਇਆ, ਹੋਰ ਤਾਂ ਕੁਝ ਕੀਤਾ ਨਹੀਂ। ਤੁਸੀਂ ਤਾਂ ਮੈਨੂੰ ਦੱਸੋ, ਕਿਸੇ ਪੰਚਾਇਤ ਦੇ ਹੱਥ ਤੇ 5 ਰੁਪਏ ਨਹੀਂ ਰੱਖੇ, ਕਿਸੇ ਕਾਰਪੋਰੇਸ਼ਨ ਨੂੰ ਪੈਸੇ ਨਹੀਂ ਦਿੱਤੇ। ਔਰ ਬਾਹਰ ਕਿਸ ਤਰ੍ਹਾਂ ਕੂੜਾ ਪਿਆ ਜਲੰਧਰ ਦੇ ਵਿੱਚ। ਨਸ਼ਿਆਂ ਦੀ ਇੰਨੀ ਭਰਮਾਰ ਹੋ ਗਈ ਹੈ। ਇਹ ਕਹਿੰਦੇ ਸੀ ਅਸੀਂ ਇਨਕਲਾਬੀ ਹੈ, ਨਸ਼ਾ ਖਤਮ ਕਰ ਦਾਂਗੇ। ਇੱਥੇ ਜਲੰਧਰ ਦੇ ਵਿੱਚ ਸਭ ਤੋਂ ਬੜਾ ਇਸ਼ੂ ਹੀ ਨਸ਼ਿਆਂ ਦਾ ਹੈ। ਮਾਵਾਂ ਭੈਣਾਂ ਬੱਚੇ ਨੌਜਵਾਨ ਮੁੰਡੇ ਮੇਰੇ ਸਾਹਮਣੇ ਖੜੇ ਹੋ ਜਾਂਦੇ ਜੀ ਸਾਡਾ ਨਸ਼ਾ ਖਤਮ ਕਰੋ। ਇਸ ਤਰੀਕੇ ਦੇ ਨਾਲ ਇੱਥੇ ਇਹਨਾਂ ਦੇ ਆਪਣੇ ਲੀਡਰ
ਨਸ਼ਾ ਵੇਚ ਬਕਵਾ ਰਹੇ ਹੈ, ਜਿਹਦੇ ਕਰਕੇ ਇੱਥੇ ਅਰਾਜਕਤਾ ਫੈਲੀ ਹੋਈ ਹੈ, ਲੁੱਟਾਂ ਖੋਹਾਂ ਹੋ ਰਹੀਆਂ ਇੱਥੇ, ਦੜਾ ਸੱਟਾ ਚੱਲਦਾ ਇੱਥੇ, ਲਾਟਰੀ ਦਾ ਸਿਸਟਮ ਚੱਲਦਾ। ਜਿੰਨੀਆਂ ਕੁਰੀਤੀਆਂ ਸਮਾਜ ਦੇ ਵਿੱਚ ਹੋ ਸਕਦੀਆਂ ਉਸ ਤੋਂ ਵੀ ਜ਼ਿਆਦਾ ਇੱਥੇ ਜਲੰਧਰ ਦੇ ਵਿੱਚ ਇਹਨਾਂ ਦੇ ਆਪਣੇ ਲੀਡਰਾਂ ਵੱਲੋਂ ਫੈਲਾਈਆਂ ਜਾ ਰਹੀਆਂ, ਜਿਹਦੇ ਨਾਲ ਲੋਕ ਬੜੇ ਤੰਗ ਹੈ। ਤੇ ਇਸ ਕਰਕੇ ਕਿ ਤੁਸੀਂ ਕਹਿੰਦੇ ਹੋ ਕਿ ਆਮ ਆਦਮੀ ਨੇ ਕੀ ਕੀਤਾ, ਇਹਨਾਂ ਨੇ 2 ਸਾਲ ਦੇ ਵਿੱਚ ਨੁਕਸਾਨ ਕੀਤਾ ਪੰਜਾਬ ਦਾ। 80,000 ਕਰੋੜ ਕਰਜ਼ਾ ਲੈ ਲਿਆ, 1 ਰੁਪਈਆ ਥੱਲੇ ਕਿਤੇ ਲੱਗਿਆ ਵਾ ਨਹੀਂ ਲੱਗਦਾ। ਇਸ ਕਰਕੇ ਇਹਨਾਂ ਨੇ ਸਾਡੇ ਪੈਸੇ ਜਹਾਜ਼ਾਂ ਦੇ ਧੂਏ 'ਚ ਰੋਲਤੇ। ਇਹਨਾਂ ਨੇ ਆਮ ਆਦਮੀ ਪਾਰਟੀ ਦੀ ਮਸ਼ਹੂਰੀਆਂ ਕਰਨ ਵਾਸਤੇ ਸਾਡਾ ਪੈਸਾ ਖਤਮ ਕਰਤਾ। ਇਹ ਲੋਕ ਕਿਸੇ ਤਰ੍ਹਾਂ ਵੀ ਪੰਜਾਬ ਦੇ ਪ੍ਰਸ਼ਾਸਕ ਰਾਜੇ ਜਾਂ ਮੁੱਖ ਮੰਤਰੀ ਰਹਿਣ ਦੇ ਕਾਬਿਲ ਨਹੀਂ ਹੈ। ਜਿਹੜੇ ਕਹਿੰਦੇ ਸੀ ਖੜਾਂਗੇ ਨਾ ਤੇਰੇ ਛੱਡ ਕੇ ਮੈਦਾਨ ਭੱਜ ਗਏ, ਤੁਸੀਂ ਵੀ ਪਿਛਲੀ ਇੰਟਰਵਿਊ ਦੇ ਵਿੱਚ ਇੱਕ ਜ਼ਿਕਰ ਕੀਤਾ, ਤਾਂ ਕਿਹੜੇ ਬੰਦੇ ਸੀ ਜਿਹੜੇ ਮੈਦਾਨ ਛੱਡ ਕੇ ਭੱਜ ਗਏ? ਨਹੀਂ, ਉਹ ਤਾਂ ਕਿਸੇ ਨੇ ਇਹਦੇ ਬਾਰੇ ਪੁੱਛਿਆ ਸੀ, ਚੌਧਰੀ ਬਾਰੇ ਜਾਂ ਸਾਡੇ ਅਸਲ ਦੇ ਵਿੱਚ 2-3 ਲੀਡਰ ਜ਼ਰੂਰ ਗਏ ਹੈ, ਵਰਕਰ ਕੋਈ ਨਹੀਂ ਖੜਾ, ਲੋਕ ਉੱਥੇ ਖੜੇ ਹੈ। ਕਹਿੰਦਾ ਉਹ ਮੌਸਮ ਵਾਂਗੂ ਬਦਲ ਗਏ, ਐਸੀ ਰੁੱਖਾਂ ਵਾਂਗੂ ਖੜੇ ਰਹੇ। ਲੋਕ ਉਸੇ ਤਰ੍ਹਾਂ ਖੜੇ ਹੈ ਰੁੱਖਾਂ ਵਾਂਗੂ, ਲੋਕ ਪਾਰਟੀ ਦੀ ਮਦਦ ਕਰ ਰਹੇ ਹੈ। ਕਿਸੇ ਲੋਕਾਂ ਨੇ ਸਾਬਤ ਕਰਤਾ ਕਿ ਅਸੀਂ ਤੁਹਾਨੂੰ ਲੀਡਰ ਬਣਾਉਂਦੇ ਹੋ, ਤੁਸੀਂ ਸਾਨੂੰ ਵੋਟਰ ਨਹੀਂ ਬਣਾਉਂਦੇ। ਤੇ ਲੋਕ ਨੇ ਇਹ ਵੀ ਸਾਬਤ ਕਰਤਾ ਕਿ ਜੇ ਤੁਸੀਂ ਬਦਲੋਗੇ ਤਾਂ ਅਸੀਂ ਨਹੀਂ ਬਦਲਦੇ, ਅਸੀਂ ਆਪਣੀ ਪਾਰਟੀ ਔਰ ਸਮਾਜ ਔਰ ਲੋਕਾਂ ਦੀ ਬਿਹਤਰੀ ਵਾਸਤੇ ਖੜੇ ਆ। ਜਿਵੇਂ ਪੰਜਾਬ ਦੇ ਮੌਸਮ ਬਦਲ ਰਹੇ ਨੇ, ਉਵੇਂ ਜ਼ਿਕਰੀ ਸਿਆਸਤਦਾਨ ਵੀ ਬਦਲ ਰਹੇ ਨੇ। ਤੁਹਾਡੇ ਅਜ਼ੀਜ਼ ਰਹੇ ਦਲਵੀਰ ਸਿੰਘ ਗੋਲਡੀ, ਉਹ ਵੀ ਆਮ ਆਦਮੀ ਪਾਰਟੀ ਚਲੇ ਗਏ। ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਦੇ ਵੱਲੋਂ ਕੱਲ ਇੱਕ ਕੰਪੇਨ ਕਰੀ ਜਾ ਰਹੀ ਸੀ, ਕਹਿ ਰਹੇ ਸੀ ਕਿ ਦੂਜੀਆਂ ਪਾਰਟੀਆਂ ਨੂੰ ਲੀਡਰ ਹੀ ਨਹੀਂ ਮਿਲ ਰਹੇ, ਉਹ ਸਾਡੇ ਤੋਂ ਮੰਗ ਰਹੇ ਨੇ ਲੀਡਰ। ਭਗਵੰਤ ਮਾਨ ਕਹਿ ਰਿਹਾ ਸੀ ਇਹ, ਕਹਿੰਦੇ ਛੱਜ ਤਾਂ ਬੋਲੇ, ਛਾਨਣੀ ਵੀ ਬੋਲੇ। ਤੁਸੀਂ ਦੱਸੋ, ਇੱਥੇ ਬਾਈ ਇਲੈਕਸ਼ਨ ਆਈ, ਇਹਨਾਂ ਨੂੰ ਬੰਦਾ ਨਹੀਂ ਮਿਲਿਆ, ਇਹਨਾਂ ਨੇ ਕਾਂਗਰਸ 'ਚੋਂ ਰਿੰਕੂ ਲਿਆ। ਉਸ ਤੋਂ ਬਾਅਦ ਹੁਣ ਫੇਰ ਰਿੰਕੂ ਇਹਨਾਂ ਨੂੰ ਛੱਡ ਕੇ ਚਲੇ ਗਿਆ, ਫੇਰ ਬੰਦਾ ਨਹੀਂ ਮਿਲਿਆ, ਇਹਨਾਂ ਨੇ ਅਕਾਲੀਆਂ 'ਚੋਂ ਟੀਨੂ ਲਿਆ। ਆ ਹੁਸ਼ਿਆਰਪੁਰ ਦੇ ਵਿੱਚ ਇਹ ਚੱਬੇਵਾਲ ਨੂੰ ਕਾਂਗਰਸ 'ਚੋਂ ਲਿਆ ਕੇ ਖੜਾ ਕੀਤਾ ਹੈ। ਫਤਿਹਗੜ੍ਹ ਸਾਹਿਬ ਦੇ ਵਿੱਚ ਕਾਂਗਰਸ 'ਚੋਂ ਜੀਪੀ ਨੂੰ ਲਿਜਾ ਕੇ ਖੜਾ ਕੀਤਾ ਹੈ। ਮੈਂ ਪੁੱਛਣਾ ਚਾਹੁੰਦਾ ਹਾਂ ਕਿ ਬੰਦੇ ਤਾਂ ਤੁਹਾਨੂੰ ਨਹੀਂ ਮਿਲ ਰਹੇ, ਪਰ ਮੈਂ ਇਹ ਵੀ ਪੁੱਛਣਾ ਚਾਹੁੰਦਾ ਕਿ ਜਿਹੜੇ ਇਨਕਲਾਬ ਦੇ ਨਾਅਰੇ ਥੱਲੇ ਨੌਜਵਾਨ ਆਏ ਸੀ ਤੁਹਾਡੇ ਕੋਲ, ਜਿਨ੍ਹਾਂ ਨੇ ਆਪਣੇ ਘਰ ਦਾ ਦਾਅ 'ਤੇ ਲਾਤੇ, ਜਿਨ੍ਹਾਂ ਨੇ ਆਪਣੀ ਸਾਰਾ ਕੁਝ ਦਾਅ 'ਤੇ ਲਾ ਕੇ ਪਾਰਟੀ ਨੂੰ ਇਹ ਸਮਝ ਕੇ ਤਗੜਾ ਕੀਤਾ ਕਿ ਤੁਸੀਂ ਇਨਕਲਾਬੀ ਹੋ, ਉਹਨਾਂ ਨੂੰ ਕਿਉਂ ਨਹੀਂ ਟਿਕਟ? ਕਿਉਂ ਨੌਜਵਾਨਾਂ ਨੂੰ ਤੁਸੀਂ ਬਰਗਲਾ ਕੇ ਪਿੱਛੇ ਤਾਂ ਲਾਇਆ, ਲੇਕਿਨ ਟਿਕਟਾਂ ਨਹੀਂ? ਟਿਕਟਾਂ ਤੁਸੀਂ ਫੇਰ ਬਾਹਰ ਤੋਂ ਲਿਆ ਕੇ ਦਿੰਦੇ ਹੋ। ਪਹਿਲਾਂ ਕਿਉਂ ਨਹੀਂ ਦਿੱਤੀ ਉਹਨਾਂ ਨੂੰ ਟਿਕਟਾਂ, ਜਿਹੜੇ ਤੁਹਾਡੇ ਪਿੱਛੇ ਲੱਗੇ ਹੋਏ ਸੀ? ਇਹਨਾਂ ਦੀਆਂ ਇਹ ਕਹਿੰਦੇ ਸੀ ਅਸੀਂ ਕਿਸੇ ਨਾਲ ਅਲਾਇੰਸ ਨਹੀਂ ਕਰਦੇ, ਹੁਣ ਕਾਂਗਰਸ ਨਾਲ ਵੀ ਕੀਤਾ ਹੋਇਆ, ਇਹ ਇੰਡੀਆ ਅਲਾਇੰਸ ਵਿੱਚ ਵੀ ਹੈਗੇ। ਇਹ ਕਹਿੰਦੇ ਸੀ ਅਸੀਂ ਬਾਹਰੋਂ ਬੰਦਾ ਨਹੀਂ ਲਿਆਉਂਦੇ, ਇਹ ਕਹਿੰਦੇ ਸੀ ਅਸੀਂ VIP ਕਲਚਰ ਖਤਮ ਕਰ ਦਾਂਗੇ, ਇਹ ਕਹਿੰਦੇ ਜੀ ਅਸੀਂ ਕਰਪਸ਼ਨ ਨਹੀਂ ਕਰਾਂਗੇ। ਇੱਥੇ ਦੁਨੀਆ ਭਰ ਦੀ ਕਰਪਸ਼ਨ ਹੋ ਰਹੀ, ਦੁਨੀਆ ਭਰ ਦੇ ਨਸ਼ੇ ਵਿਕ ਰਹੇ। ਕਿਹੜੀ ਆਈਡੀਓਲੋਜੀ ਪਰ ਭਗਵੰਤ ਮਾਨ ਖੜਾ ਹੈ? ਕਰ ਕਿਆ ਰਿਹਾ ਹੈ? ਮੈਂ ਪਹਿਲਾਂ ਕਿਹਾ ਸੀ ਸ਼ਰਾਬੀ ਨੂੰ ਤਾਂ ਕੋਈ ਨਿਆਣਾ ਨਹੀਂ ਫੜਾਉਂਦਾ, ਆਪਾਂ ਪੰਜਾਬ ਸਾਂਭੀ ਜਾਂਦੇ ਹਾਂ। ਤੇ ਅੱਜ ਪੰਜਾਬ ਦਾ ਇੰਨਾ ਬੜਾ ਨੁਕਸਾਨ ਹੋ ਗਿਆ, ਪਿਛਲੇ 2 ਸਾਲ ਕਾਲੇ ਅੱਖਰਾਂ 'ਚ ਲਿਖਣ ਵਾਲੇ ਸਾਲ ਬਣ ਗਏ ਆ। ਤੇ ਜੇ ਇਹ ਹੋਰ ਥੋੜ੍ਹੀ ਦੇਰ ਰਹਿ ਗਏ ਤਾਂ ਇਹ ਪੰਜਾਬ ਨੂੰ ਬਿਲਕੁਲ ਮੜੀਆ ਮੇਟ ਕਰ ਦੇਣਗੇ। ਮੈਂ ਇਹ ਦੱਸ ਰਿਹਾ ਤੁਹਾਨੂੰ ਕਿ ਆਹ 4 ਤਰੀਕ ਲੰਘਣੀ ਹੈ, 2 ਮਹੀਨੇ ਦੇ ਵਿੱਚ ਇਹ ਜਿਹੜੀ ਸਰਕਾਰ ਹੈ ਚਲਦੀ ਹੋ ਜਾਣੀ ਹੈ, ਗਿਰ ਜਾਣੀ ਹੈ। ਪੰਜਾਬ ਦੇ ਪੁੱਤਾਂ ਦੇ ਉੱਪਰ NSA ਲੱਗ ਗਈ, ਪੰਜਾਬ ਦੇ ਪੁੱਤਾਂ ਨੂੰ ਡਿਬਰੂਗੜ੍ਹ ਦੇ ਵਿੱਚ ਭੇਜ ਦਿੱਤਾ ਗਿਆ, ਜੇਲ੍ਹਾਂ ਭਰ ਦਿੱਤੀਆਂ ਗਈਆਂ ਲਗਾਤਾਰ। ਮਾਹੌਲ ਫੇਰ ਉਹੀ 84 ਤੋਂ ਲੈ ਕੇ 95 ਤੱਕ ਦਾ ਜੋ ਦੌਰ ਪੰਜਾਬ ਨੇ ਦੇਖਿਆ, ਉਹ ਸਾਹਮਣੇ ਹੂ ਖੜਾ ਕਰ ਦਿੱਤਾ। ਇਹ ਉਸ ਮਾਹੌਲ ਦੇ ਵਿੱਚੋਂ ਕਿਵੇਂ ਗੁਜ਼ਰੇ? ਪੰਜਾਬ ਦੇ ਲੋਕ ਸੱਚੀ ਮੁੱਚੀ ਇਹਨਾਂ ਨੂੰ ਸੱਚੇ ਸਮਝ ਕੇ ਗੱਲਾਂ ਵਿੱਚ ਆ ਗਏ। ਇਹਨਾਂ ਨੇ ਲੋਕਾਂ ਨੂੰ ਬੜਾ ਭਾਰੀ ਧੋਖਾ ਦਿੱਤਾ ਹੈ। ਕਿਸਾਨੀ ਨੂੰ ਇਹ ਕਹਿੰਦਾ ਜੀ ਮੈਂ ਕਿਸਾਨ ਦਾ ਪੁੱਤ ਹੈ, ਤੁਸੀਂ ਮੈਨੂੰ ਜਿਤਾਓ। ਜਿੰਨਾ ਕਿਸਾਨੀ ਦਾ ਨੁਕਸਾਨ ਭਗਵੰਤ ਮਾਨ ਨੇ ਕੀਤਾ ਕਦੇ ਕਿਸੇ ਨੇ ਨਹੀਂ ਕੀਤਾ। 12,000 ਮੁਆਵਜ਼ਾ ਹੁੰਦਾ ਸੀ, ਮੈਂ 2-3 ਮਹੀਨੇ ਮੁੱਖ ਮੰਤਰੀ ਰਿਹਾ, 17,000 ਕਰਕੇ 17,000 ਦਾ ਜਿੰਨਾ ਨਰਮਾ ਮਾਲ ਵਿੱਚ ਖਰਾਬ ਹੋਇਆ ਸੀ ਸਭ ਨੂੰ ਮੁਆਵਜ਼ਾ 17,000 ਪਲੱਸ 10% ਉਹਨਾਂ ਦੇ ਚੋਗਿਆਂ ਨੂੰ ਲੇਬਰ ਨੂੰ ਵੀ ਦਿੱਤਾ। ਤੇ ਇਸ ਬੰਦੇ ਨੇ ਕਿਹਾ ਸੀ ਮੈਂ ਮੁਰਗੀਆਂ ਦੇ ਵੀ ਦੇਵਾਂਗਾ, ਆਂਡਿਆਂ ਦੇ ਵੀ ਦੇਵਾਂਗਾ। 5 ਰੁਪਏ ਕਿਸੇ ਦੇ ਹੱਥ ਤੇ ਮੁਆਵਜ਼ਾ ਨਹੀਂ ਰੱਖਿਆ। ਮੁਆਵਜ਼ਾ 17,000 ਤੋਂ ਘਟਾ ਕੇ 6700 ਕਰਤਾ। ਕਿਸਾਨਾਂ ਦੀ ਉਹ ਕਟਾਈ ਕੀਤੀ ਹੈ ਇਹਨੇ।
ਹਰਿਆਣੇ ਚੋਂ ਆ ਕੇ ਇੱਧਰ ਗੋਲੀਆਂ ਚਲਾਈਆਂ, ਜੀ ਸਾਡੇ ਕਿਸਾਨ ਮਾਰਿਆ ਗਿਆ, ਸਾਡੇ ਉੱਥੇ ਨੌਜਵਾਨ ਔਰ ਕਿਸਾਨ ਫੱਟੜ ਹੋਏ, ਕਿਸੇ ਤੇ ਇਹਨੇ ਕੋਈ ਕਾਰਵਾਈ ਨਹੀਂ ਕੀਤੀ। ਜੀ ਸਿੱਖੀ ਦੇ ਖਿਲਾਫ ਇਹ ਕਹਿੰਦਾ ਸੀ ਮੈਂ ਸਿੱਖ ਹਾਂ। ਇਹਨੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਗ੍ਰੰਥੀ ਦੱਸਿਆ। ਇਹਨੇ SGPC ਦਾ ਐਕਟ ਅਮੈਂਡ ਕੀਤਾ, ਜਿਹੜਾ ਅੱਜ ਤੱਕ ਨਾ ਕਾਂਗਰਸ ਕਰ ਸਕੀ, ਨਾ BJP ਕਰ ਸਕੀ, ਨਾ ਅੰਗਰੇਜ਼ ਕਰ ਸਕੇ। ਔਰ ਇਹ ਸੰਧੀ ਸੀ ਕਿ SGPC ਦਾ ਜਿਹੜਾ 1925 ਦਾ ਸਿੱਖ ਐਕਟ ਹੈ ਉਹਨੂੰ ਤੁਸੀਂ ਅਮੈਂਡ ਨਹੀਂ ਕਰ ਸਕਦੇ ਬਿਨਾਂ ਕੌਨਫੀਡੈਂਸ ਲਏ ਵੇ SGPC ਨੂੰ ਜਾਂ ਸਿੱਖ ਕੌਮ ਨੂੰ। ਇਸ ਨੇ ਲੋਕਾਂ ਦੇ ਨਾਲ ਗਰਦਾਰੀ ਕੀਤੀ, ਸਿੱਖਾਂ ਦੇ ਨਾਲ, ਸਿੱਖਾਂ ਦੇ ਕਾਨੂੰਨ ਨੂੰ ਇਹਨੇ ਅਮੈਂਡ ਕੀਤਾ। ਅਜਿਹੇ ਬੰਦੇ ਨੂੰ ਕਿਆ ਰਗੜ ਕੇ ਫੋੜੇ ਪਰ ਲਾਣਾ? ਕਿੱਧਰ ਦਾ ਇਹ ਸਿੱਖ ਹੈ, ਕਿੱਧਰ ਦਾ ਇਹ ਕਿਸਾਨ ਹੈ? ਇਹ ਦੁਸ਼ਮਣ ਹੈ ਇਹਨਾਂ ਜਮਾਤਾਂ ਦਾ। ਇਸ ਬੰਦੇ ਦਾ ਕਿਆ ਦੀਨ ਧਨ ਮੈਂ ਮੈਨੂੰ ਨਹੀਂ ਪਤਾ, ਲੇਕਿਨ ਇਹ ਸਿੱਖ ਨਹੀਂ ਹੈ, ਇਹ ਕਿਸਾਨ ਨਹੀਂ ਹੈ, ਇਹ ਪੰਜਾਬ ਵਿਰੋਧੀ ਬੰਦਾ ਹੈ। ਤੁਸੀਂ ਕਹਿ ਰਹੇ ਹੋ ਕਿ ਸਿੱਖ ਨਹੀਂ, ਕਿਸਾਨ ਨਹੀਂ, ਪਰ ਮੁੱਖ ਮੰਤਰੀ ਸਾਹਿਬ ਤਾਂ ਇਹ ਕਹਿੰਦੇ ਕਿ ਅਸੀਂ ਰਾਤ ਨੂੰ 2-2 ਵਜੇ ਤੱਕ ਮੀਟਿੰਗਾਂ ਕਰਵਾਉਂਦੇ ਰਹੇ ਹਾਂ ਕਿਸਾਨਾਂ ਦੀਆਂ। ਅੱਜ ਤੱਕ ਕਿਹੜਾ ਮੁੱਖ ਮੰਤਰੀ ਜਿਹੜਾ ਰਾਤ ਨੂੰ 2-2 ਵਜੇ ਤੱਕ ਉੱਠਦਾ ਰਿਹਾ? ਹਾਲਾਂਕਿ ਅਸੀਂ ਤੁਹਾਨੂੰ ਦੇਖਦੇ ਰਹੇ ਹਾਂ, ਤੁਸੀਂ ਚੱਲਦੇ ਫਿਰਦੇ ਰਹੇ ਹੋਗੇ। ਉਹ ਕਹਿੰਦਾ ਜੀ ਮੈਂ ਵਕੀਲ ਬਣਿਆ, ਇਹੀ ਕਹਿੰਦਾ ਕਿਸਾਨਾਂ ਦਾ। ਇਹੋ ਜਿਹੇ ਮਾੜੇ ਵਕੀਲ ਤੇ ਕਿਆ ਕਰਾਉਣਾ ਹੈ ਜਿਹੜਾ ਸਾਰੇ ਕੇਸ ਹਾਰ ਜਾਵੇ? ਉਹ ਇਹੋ ਜਿਹੇ ਵਕੀਲ ਨੂੰ ਕਰਨਾ ਚਾਹੀਦਾ ਹੈ। ਅਜਿਹੇ ਮੀਡੀਏਟਰ, ਇਹੋ ਜਿਹੇ ਲੀਡਰ ਤੋਂ ਕਿਆ ਕਰਾਉਣਾ ਜਿਹੜਾ ਆਪਣੇ ਬੰਦਿਆਂ ਪਰ ਤਾਂ ਚਲਵਾਵੇ ਗੋਲੀਆਂ, ਉਹਨਾਂ ਨੂੰ ਕਰੇ ਫੱਟੜ, ਉਹਨਾਂ ਪਰ ਅਥਰੂ ਗੈਸ ਚੱਲੇ ਤੇ ਦੂਜਿਆਂ ਤੇ ਕੋਈ ਕਾਰਵਾਈ ਨਾ ਬਾਈ ਨਾ ਕਰੇ। ਜਿਹੜਾ ਜਲੰਧਰ ਸੀਟ ਆ, ਇਸ ਨੂੰ ਕਾਫੀ ਹੌਟ ਸੀਟ ਮੰਨਿਆ ਗਿਆ। ਜਦੋਂ ਬਾਈ ਇਲੈਕਸ਼ਨ ਹੋਈ ਉਦੋਂ ਚੌਧਰੀ ਪਰਿਵਾਰ ਤੁਹਾਡੇ ਨਾਲ ਹਿੱਕ ਠੋਕ ਕੇ ਖੜਾ ਸੀ, ਚੌਧਰੀ ਪਰਿਵਾਰ ਨੂੰ ਟਿਕਟ ਦਿੱਤੀ ਗਈ। ਇਸ ਵਾਰ ਜਿਹੜਾ ਕਿ ਉਹ ਵੀ ਬਦਲ ਚੁੱਕੇ ਨੇ। ਇਹ ਚੌਧਰੀ ਪਰਿਵਾਰ ਦੇ ਨਾਲ ਮੈਂ ਖੜਾ ਸੀ ਹਿੱਕ ਠੋਕ ਕੇ ਜਦੋਂ ਉਹਨਾਂ ਨੂੰ ਟਿਕਟ ਮਿਲੀ। ਮੌਕੇ ਦੀ ਸਰਕਾਰ ਨੂੰ ਕਿਵੇਂ ਦੇਖਦੇ ਹੋ? ਜਿਹੜੇ ਵੱਡੇ ਵੱਡੇ ਵਾਅਦੇ ਗਰੰਟੀਆਂ ਦੇ ਕੇ ਸਰਕਾਰ ਆਈ, ਉਹ ਗਰੰਟੀਆਂ ਦੇ ਵਿੱਚੋਂ ਕਿੰਨੀਆਂ ਗਰੰਟੀਆਂ ਪੂਰੀਆਂ ਹੋਈਆਂ? ਕਿਉਂਕਿ ਤੁਸੀਂ ਇੱਕ ਚੋਣ ਕੰਪੇਨ ਕਰ ਰਹੇ ਹੋ, ਲੋਕਾਂ ਦੇ ਵਿੱਚ ਵਿਚਰਦੇ ਹੋ। 26 ਜਨਵਰੀ ਦਾ ਤੇ 15 ਅਗਸਤ ਦਾ ਇੱਕ ਐਸਾ ਦਿਨ ਹੁੰਦਾ ਸੰਵਿਧਾਨ ਦਾ ਜਦੋਂ ਮੁੱਖ ਮੰਤਰੀ ਸਟੇਜ ਤੇ ਖੜ ਕੇ ਆਪਣੀਆਂ ਸਰਕਾਰ ਦੀਆਂ ਉਪਲਬਧੀਆਂ ਗਿਣਾਉਂਦਾ ਹੈ। ਪਰ ਮੁੱਖ ਮੰਤਰੀ ਕੋਲ ਕੋਈ ਸਰਕਾਰ ਦੀ ਉਪਲਬਧੀ ਗਿਣਾਉਣ ਨੂੰ ਹੈ ਹੀ ਨਹੀਂ ਸੀ, ਉਹ ਆਪਣੀ ਉਪਲਬਧੀ ਗਿਣਾਉਣ ਲੱਗ ਗਿਆ। ਕਹਿੰਦਾ ਜੀ ਮੇਰੇ ਖੁਸ਼ੀ ਆਉਣ ਵਾਲੀ ਹੈ। ਉਹ ਯਾਰ ਤੂੰ ਸਰਕਾਰ ਦੀ ਗੱਲ ਕਰ। ਥੋੜੇ ਦਿਨਾਂ ਬਾਅਦ ਉਹਦੇ ਬੱਚਾ ਹੋਇਆ ਤਾਂ ਮੈਨੂੰ ਪੱਤਰਕਾਰ ਕਹਿੰਦੇ ਬਈ ਜੀ ਉਹਨਾਂ ਦੇ ਬੱਚਾ ਹੋਇਆ, ਤੁਹਾਡਾ ਕਿਆ ਕਹਿਣਾ? ਮੈਂ ਕਿਹਾ ਜੀ ਉਹਨਾਂ ਨੇ ਐਲਾਨ ਕੀਤਾ ਸੀ ਕਿ ਬੱਚਾ ਹੋਣਾ ਹੈ ਤੇ ਅੱਜ ਬੱਚਾ ਹੋਇਆ, ਮੈਂ ਉਹਨਾਂ ਨੂੰ ਵਧਾਈ ਦੇਣਾ। ਪਰ 2 ਸਾਲ ਤੋਂ ਪਹਿਲੇ ਹੀ ਐਲਾਨ ਹੈ ਜਿਹੜਾ ਉਹਨਾਂ ਦਾ ਪੂਰਾ ਹੋਇਆ, ਹੋਰ ਤਾਂ ਕੁਝ ਕੀਤਾ ਨਹੀਂ। ਕਿ ਤੁਸੀਂ ਕਹਿੰਦੇ ਹੋ ਕਿ ਆਮ ਆਦਮੀ ਨੇ ਕੀ ਕੀਤਾ? ਇਹਨਾਂ ਨੇ 2 ਸਾਲ ਦੇ ਵਿੱਚ ਨੁਕਸਾਨ ਕੀਤਾ ਪੰਜਾਬ ਦਾ। 80,000 ਕਰੋੜ ਕਰਜ਼ਾ ਲੈ ਲਿਆ, 1 ਰੁਪਈਆ ਥੱਲੇ ਕਿਤੇ ਲੱਗਿਆ ਵਾ ਨਹੀਂ ਲੱਗਦਾ। ਇਸ ਕਰਕੇ ਇਹਨਾਂ ਨੇ ਸਾਡੇ ਪੈਸੇ ਜਹਾਜ਼ਾਂ ਦੇ ਧੂਏ 'ਚ ਰੋਲਤੇ। ਇਹਨਾਂ ਨੇ ਆਮ ਆਦਮੀ ਪਾਰਟੀ ਦੀ ਮਸ਼ਹੂਰੀਆਂ ਕਰਨ ਵਾਸਤੇ ਸਾਡਾ ਪੈਸਾ ਖਤਮ ਕਰਤਾ। ਇਹ ਲੋਕ ਕਿਸੇ ਤਰ੍ਹਾਂ ਵੀ ਪੰਜਾਬ ਦੇ ਪ੍ਰਸ਼ਾਸਕ ਰਾਜੇ ਜਾਂ ਮੁੱਖ ਮੰਤਰੀ ਰਹਿਣ ਦੇ ਕਾਬਿਲ ਨਹੀਂ ਹੈ। ਜਿਹੜੇ ਕਹਿੰਦੇ ਸੀ ਖੜਾਂਗੇ ਨਾ ਤੇਰੇ ਛੱਡ ਕੇ ਮੈਦਾਨ ਭੱਜ ਗਏ, ਤੁਸੀਂ ਵੀ ਪਿਛਲੀ ਇੰਟਰਵਿਊ ਦੇ ਵਿੱਚ ਇੱਕ ਜ਼ਿਕਰ ਕੀਤਾ, ਉਹ ਕਿਹੜੇ ਬੰਦੇ ਸੀ ਜਿਹੜੇ ਮੈਦਾਨ ਛੱਡ ਕੇ ਭੱਜ ਗਏ ਸੀ? ਮੌਸਮ ਵਾਂਗੂ ਬਦਲ ਗਏ, ਅਸੀਂ ਰੁੱਖਾਂ ਵਾਂਗੂ ਖੜੇ ਰਹੇ। ਲੋਕ ਉਸੇ ਤਰ੍ਹਾਂ ਖੜੇ ਆ ਰੁੱਖਾਂ ਵਾਂਗੂ, ਲੋਕ ਪਾਰਟੀ ਦੀ ਮਦਦ ਕਰ ਰਹੇ ਆ। ਜਿਵੇਂ ਪੰਜਾਬ ਦੇ ਮੌਸਮ ਬਦਲ ਰਹੇ ਨੇ, ਉਵੇਂ ਜ਼ਿਕਰੀ ਸਿਆਸਤਦਾਨ ਵੀ ਬਦਲ ਰਹੇ ਨੇ। ਤੁਹਾਡੇ ਅਜ਼ੀਜ਼ ਰਹੇ ਦਲਵੀਰ ਸਿੰਘ ਗੋਲਡੀ, ਉਹ ਵੀ ਆਮ ਆਦਮੀ ਪਾਰਟੀ ਚਲੇ ਗਏ। ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਦੇ ਵੱਲੋਂ ਕੱਲ ਇੱਕ ਕੰਪੇਨ ਕਰੀ ਜਾ ਰਹੀ ਸੀ, ਕਹਿ ਰਹੇ ਸੀ ਕਿ ਦੂਜੀਆਂ ਪਾਰਟੀਆਂ ਨੂੰ ਲੀਡਰ ਹੀ ਨਹੀਂ ਮਿਲ ਰਹੇ, ਉਹ ਸਾਡੇ ਤੋਂ ਮੰਗ ਰਹੇ ਨੇ ਲੀਡਰ। ਕਹਿੰਦੇ ਛੱਜ ਤਾਂ ਬੋਲੇ, ਛਾਨਣੇ ਵੀ ਬੋਲੇ। ਤੁਸੀਂ ਦੱਸੋ, ਇੱਥੇ ਬਾਈ ਇਲੈਕਸ਼ਨ ਆਈ, ਇਹਨਾਂ ਨੂੰ ਬੰਦਾ ਨਹੀਂ ਮਿਲਿਆ, ਇਹਨਾਂ ਨੇ ਕਾਂਗਰਸ ਚੋਂ ਰਿੰਕੂ ਲਿਆ। ਉਸ ਤੋਂ ਬਾਅਦ ਹੁਣ ਫੇਰ ਰਿੰਕੂ ਇਹਨਾਂ ਨੂੰ ਛੱਡ ਕੇ ਚਲੇ ਗਿਆ, ਫੇਰ ਬੰਦਾ ਨਹੀਂ ਮਿਲਿਆ, ਇਹਨਾਂ ਨੇ ਅਕਾਲੀਆਂ ਚੋਂ ਰਿੰਕੂ ਲਿਆ। ਮੈਂ ਪਹਿਲਾਂ ਕਿਹਾ ਸੀ ਸ਼ਰਾਬੀ ਨੂੰ ਤਾਂ ਕੋਈ ਨਿਆਣਾ ਨਹੀਂ ਫੜਾਉਂਦਾ, ਆਪਾਂ ਪੰਜਾਬ ਸਾਂਭੀ ਜਾਂਦੇ ਹਾਂ। ਤੇ ਅੱਜ ਪੰਜਾਬ ਦਾ ਇੰਨਾ ਬੜਾ ਨੁਕਸਾਨ ਹੋ ਗਿਆ। ਪਿਛਲੇ 2 ਸਾਲ ਕਾਲੇ ਅੱਖਰਾਂ 'ਚ ਲਿਖਣ ਵਾਲੇ ਸਾਲ ਬਣ ਗਏ ਆ, ਤੇ ਜੇ ਇਹ ਹੋਰ ਥੋੜੀ ਦੇਰ ਰਹਿ ਗਏ ਤਾਂ ਇਹ ਪੰਜਾਬ ਨੂੰ ਬਿਲਕੁਲ ਮਲੀਆ ਮੀਟ ਕਰ ਦੇਣਗੇ। ਇਹਨਾਂ ਨੇ ਲੋਕਾਂ ਨੂੰ ਬੜਾ ਭਾਰੀ ਧੋਖਾ ਦਿੱਤਾ ਹੈ। ਕਿਸਾਨੀ ਨੂੰ ਇਹ ਕਹਿੰਦਾ ਜੀ ਮੈਂ ਕਿਸਾਨ ਦਾ ਪੁੱਤ, ਤੁਸੀਂ ਮੈਨੂੰ ਜਿਤਾਓ। ਜਿੰਨਾ ਕਿਸਾਨੀ ਦਾ ਨੁਕਸਾਨ ਭਗਵੰਤ ਮਾਨ ਨੇ ਕੀਤਾ ਕਦੇ ਕਿਸੇ ਨੇ ਨਹੀਂ ਕੀਤਾ। ਤੇ ਇਸ ਬੰਦੇ ਨੇ ਕਿਹਾ ਸੀ ਮੈਂ ਮੁਰਗੀਆਂ ਦੇ ਵੀ ਦੇਵਾਂਗਾ, ਆਂਡਿਆਂ ਦੇ ਵੀ ਦੇਵਾਂਗਾ।
5 ਰੁਪਏ ਕਿਸੇ ਦੇ ਹੱਥ ਦੇ ਮੁਆਵਜ਼ਾ ਨਹੀਂ ਰੱਖਿਆ। ਮੁਆਵਜ਼ਾ 17,000 ਤੋਂ ਘਟਾ ਕੇ 6700 ਕਰਤਾ। ਸਿੱਖੀ ਦੇ ਖਿਲਾਫ ਇਹ ਕਹਿੰਦਾ ਸੀ ਮੈਂ ਸਿੱਖ ਹੈ। ਇਹਨੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਗ੍ਰੰਥੀ ਦੱਸਿਆ। ਸਿੱਖਾਂ ਦੇ ਕਾਨੂੰਨ ਨੂੰ ਇਹਨੇ ਅਮੈਂਡ ਕੀਤਾ। ਅਜਿਹੇ ਬੰਦੇ ਨੂੰ ਕਿਆ ਰਗੜ ਕੇ ਫੋੜੇ ਪਰ ਲਾਣਾ, ਕਿੱਧਰ ਦਾ ਇਹ ਸਿੱਖ ਹੈ? ਸਿਰ ਤੇ ਤਾਜ ਵੇਖਣ ਨੂੰ ਜਵਾਨਾ ਰੁਕ ਗਿਆ ਏ, ਫਿਰ ਉਹੀ ਪਰਵਾਜ਼ ਵੇਖਣ ਨੂੰ। ਤਾਂ ਵਾਕਈ ਜਿਹੜਾ ਕਿ ਜਵਾਨਾ ਇੱਕ ਸਮੇਂ ਦੇ ਲਈ ਰੁਕ ਗਿਆ ਸੀ ਕਿ ਸਰਦਾਰ ਚਰਨਜੀਤ ਸਿੰਘ ਚੰਨੀ ਜਿਹੜੇ ਕਿ ਸਾਬਕਾ ਮੁੱਖ ਮੰਤਰੀ ਨੇ, ਫਿਰ ਕਦੋਂ ਲੋਕਾਂ ਦੇ ਵਿੱਚ ਵਿਚਰਨਗੇ, ਕਦੋਂ ਜਿਹੜਾ ਕਿ ਸਾਡੇ ਮੁੱਦਿਆਂ ਦੀ ਗੱਲ ਕਰਨਗੇ। ਤਾਂ ਸਾਡੇ ਨਾਲ ਅੱਜ ਸਾਬਕਾ CM ਮੌਜੂਦ ਨੇ। ਚੰਨੀ ਸਾਹਿਬ ਬਹੁਤ ਸਵਾਗਤ ਆ। ਵਾਹਿਗੁਰੂ ਜੀ ਕਾ ਖਾਲਸਾ। ਧੰਨਵਾਦ। ਜਿਵੇਂ ਮੈਂ ਸ਼ੁਰੂਆਤ ਦੇ ਵਿੱਚ ਕਿਹਾ ਕਿ ਕਲੇਜੇ ਤੀਰ ਵੇਖਣ ਨੂੰ, ਸਿਰ ਤੇ ਤਾਜ ਵੇਖਣ ਨੂੰ ਜਵਾਨਾ ਰੁਕ ਗਿਆ ਏ, ਫਿਰ ਉਹੀ ਪਰਵਾਜ਼ ਵੇਖਣ ਨੂੰ। ਵਾਕਈ ਜਵਾਨਾ ਰੁਕ ਗਿਆ ਸੀ ਇੱਕ ਸਮੇਂ ਦੇ ਲਈ। ਪਰਮਾਤਮਾ ਦੀ ਮੌਜ ਹੁੰਦੀ ਹੈ, ਉਹ ਜਿੱਥੇ ਰੱਖਦਾ ਉੱਥੇ ਬੰਦੇ ਨੂੰ ਰਹਿਣਾ ਚਾਹੀਦਾ। ਤਾਂ ਇੱਕ ਵਾਰ ਜ਼ਰੂਰ ਹਾਰ ਦੇ ਕਾਰਨ ਔਰ ਕੰਮ ਨਹੀਂ ਸੀ ਲੋਕਾਂ ਵਾਸਤੇ, ਲੇਕਿਨ ਮੈਂ ਫਿਰ ਵੀ ਲੋਕਾਂ 'ਚ ਵਿਚਰਦਾ ਰਿਹਾ ਅਤੇ ਅੱਜ ਫਿਰ ਮੌਕਾ ਲੋਕ ਔਰ ਪਰਮਾਤਮਾ ਵੱਲੋਂ ਦਿੱਤਾ ਜਾ ਰਿਹਾ ਅਤੇ ਇਲੈਕਸ਼ਨ ਦਾ ਟਿਕਟ ਮਿਲਿਆ। ਜਲੰਧਰ ਵਿੱਚ ਆਇਆ, ਵੱਡਾ ਉਤਸ਼ਾਹ ਜਿਹੜਾ ਹੈ ਲੋਕਾਂ ਦਾ ਦੇਖਣ ਨੂੰ ਮਿਲ ਰਿਹਾ ਇੱਥੇ, ਅਤੇ ਲੋਕ ਆਪ ਉਮੜ ਕੇ ਮੀਟਿੰਗਾਂ ਕਰਾ ਰਹੇ। ਮੇਰੀ ਇਲੈਕਸ਼ਨ ਲੋਕ ਹੀ ਚਲਾ ਰਹੇ, ਮੈਂ ਨਹੀਂ ਚਲਾ ਰਿਹਾ, ਅਤੇ ਵੱਡੇ ਪੱਧਰ 'ਤੇ ਮੈਨੂੰ ਰੁਝਾਨ ਦਿਖ ਰਿਹਾ। ਚੰਨੀ ਸਾਹਿਬ, ਜਿਹੜਾ ਜਲੰਧਰ ਸੀਟ ਆ, ਇਸ ਨੂੰ ਕਾਫੀ ਹੌਟ ਸੀਟ ਮੰਨਿਆ ਗਿਆ। ਜਦੋਂ ਬਾਈ ਇਲੈਕਸ਼ਨ ਹੋਈ ਉਦੋਂ ਚੌਧਰੀ ਪਰਿਵਾਰ ਤੁਹਾਡੇ ਨਾਲ ਹਿੱਕ ਠੋਕ ਕੇ ਖੜਾ ਸੀ। ਚੌਧਰੀ ਪਰਿਵਾਰ ਨੂੰ ਟਿਕਟ ਦਿੱਤੀ ਗਈ। ਇਸ ਵਾਰ ਜਿਹੜਾ ਕਿ ਉਹ ਵੀ ਬਦਲ ਚੁੱਕੇ ਨੇ। ਇਹ ਚੌਧਰੀ ਪਰਿਵਾਰ ਦੇ ਨਾਲ ਮੈਂ ਖੜਾ ਸੀ ਇੱਕ ਠੋਕ ਕੇ। ਜਦੋਂ ਉਹਨਾਂ ਨੂੰ ਟਿਕਟ ਮਿਲੀ ਤਾਂ ਉਹਨਾਂ ਨੇ ਮੈਨੂੰ ਕਿਹਾ ਸੀ ਕਿ ਅਸੀਂ ਤੁਹਾਡੇ ਘਰ ਆਉਣਾ ਹੈ ਤੁਹਾਨੂੰ ਕਹਿਣ ਵਾਸਤੇ। ਮੈਂ ਕਿਹਾ ਵੀ ਤੁਹਾਨੂੰ ਆਉਣ ਦੀ ਕੀ ਲੋੜ ਹੈ, ਤੁਹਾਨੂੰ ਪਾਰਟੀ ਨੇ ਟਿਕਟ ਦੇ ਦਿੱਤੀ, ਮੈਂ ਆ ਰਿਹਾ। ਅਤੇ ਮੈਂ ਇੱਥੇ ਆ ਕੇ ਉਹਨਾਂ ਦੀ ਪੂਰੀ ਮਦਦ ਕੀਤੀ। ਲੇਕਿਨ ਉਹ ਕਿਸੇ ਮੈਨੂੰ ਇਹ ਲੱਗਦਾ ਕਿ ਉਹ ਸਿਰਫ ਇੰਨਾ ਹੀ ਚਾਹੁੰਦੇ ਕਿ ਉਹਨਾਂ ਦੇ ਪਰਿਵਾਰ ਵਿੱਚ ਹੀ ਸਭ ਕੁਝ ਰਹੇ। ਉਹਨਾਂ ਦੇ ਪਰਿਵਾਰ 'ਚ ਇੱਕ MLA ਹੈਗਾ ਅਤੇ MP ਵੀ ਪਹਿਲਾਂ ਰਿਹਾ, ਅਤੇ ਹੁਣ ਮਾਤਾ ਜੀ ਬਜ਼ੁਰਗ ਵੀ ਹੋ ਗਏ ਹੈ। ਸੋ ਜ਼ਰੂਰੀ ਨਹੀਂ ਸੀ ਕਿ ਉਹਨਾਂ ਨੂੰ ਟਿਕਟ ਮਿਲਦਾ। ਉਹਨਾਂ ਨੂੰ ਇਹ ਰੀਕਨਸਾਈਲ ਕਰਨਾ ਚਾਹੀਦਾ ਸੀ ਅਤੇ ਅੱਗੇ ਵਧਣਾ ਚਾਹੀਦਾ ਸੀ। ਚੰਨੀ ਸਾਹਿਬ, ਮੌਕੇ ਦੀ ਸਰਕਾਰ ਨੂੰ ਕਿਵੇਂ ਦੇਖਦੇ ਹੋ? ਜਿਹੜੇ ਵੱਡੇ ਵਾਅਦੇ ਗਰੰਟੀਆਂ ਦੇ ਕੇ ਸਰਕਾਰ ਆਈ, ਉਹ ਗਰੰਟੀਆਂ ਦੇ ਵਿੱਚੋਂ ਕਿੰਨੀਆਂ ਗਰੰਟੀਆਂ ਪੂਰੀਆਂ ਹੋਈਆਂ? ਕਿਉਂਕਿ ਤੁਸੀਂ ਇੱਕ ਚੋਣ ਕੰਪੇਨ ਕਰ ਰਹੇ ਹੋ, ਲੋਕਾਂ ਦੇ ਵਿੱਚ ਵਿਚਰਦੇ ਹੋ। ਪਿਛਲੀ 26 ਜਨਵਰੀ ਨੂੰ ਮੈਂ ਦੇਖਿਆ ਸੀ ਕਿ 26 ਜਨਵਰੀ ਦਾ ਅਤੇ 15 ਅਗਸਤ ਦਾ ਇੱਕ ਐਸਾ ਦਿਨ ਹੁੰਦਾ ਸੰਵਿਧਾਨ ਦਾ, ਜਦੋਂ ਮੁੱਖ ਮੰਤਰੀ ਸਟੇਜ 'ਤੇ ਖੜ੍ਹ ਕੇ ਆਪਣੀਆਂ ਸਰਕਾਰ ਦੀਆਂ ਉਪਲਬਧੀਆਂ ਗਿਣਾਉਂਦਾ। ਪਰ ਮੁੱਖ ਮੰਤਰੀ ਕੋਲ ਕੋਈ ਸਰਕਾਰ ਦੀ ਉਪਲਬਧੀ ਗਿਣਾਉਣ ਨੂੰ ਹੈ ਹੀ ਨਹੀਂ ਸੀ। ਉਹ ਆਪਣੀ ਉਪਲਬਧੀ ਗਿਣਾਉਣ ਲੱਗ ਗਿਆ। ਕਹਿੰਦਾ ਜੀ ਮੇਰੇ ਖੁਸ਼ੀ ਆਉਣ ਵਾਲੀ ਹੈ। ਉਹ ਯਾਰ ਤੂੰ ਸਰਕਾਰ ਦੀ ਗੱਲ ਕਰ। ਥੋੜ੍ਹੇ ਦਿਨਾਂ ਬਾਅਦ ਉਹਦੇ ਬੱਚਾ ਹੋਇਆ ਤਾਂ ਮੈਨੂੰ ਪੱਤਰਕਾਰ ਕਹਿੰਦੇ ਬਈ ਜੀ ਉਹਨਾਂ ਦੇ ਬੱਚਾ ਹੋਇਆ, ਤੁਹਾਡਾ ਕਿਆ ਕਹਿਣਾ? ਮੈਂ ਕਿਹਾ ਜੀ ਉਹਨਾਂ ਨੇ ਐਲਾਨ ਕੀਤਾ ਸੀ ਕਿ ਬੱਚਾ ਹੋਣਾ ਅਤੇ ਅੱਜ ਬੱਚਾ ਹੋਇਆ, ਮੈਂ ਉਹਨਾਂ ਨੂੰ ਵਧਾਈ ਦਿੰਦਾ। ਪਰ 2 ਸਾਲ 'ਚ ਪਹਿਲੇ ਹੀ ਐਲਾਨ ਹੈ ਜਿਹੜਾ ਉਹਨਾਂ ਦਾ ਪੂਰਾ ਹੋਇਆ, ਹੋਰ ਤਾਂ ਕੁਝ ਕੀਤਾ ਨਹੀਂ। ਤੁਸੀਂ ਤਾਂ ਮੈਨੂੰ ਦੱਸੋ, ਕਿਸੇ ਪੰਚਾਇਤ ਦੇ ਹੱਥ 'ਤੇ 5 ਰੁਪਏ ਨਹੀਂ ਰੱਖੇ, ਕਿਸੇ ਕਾਰਪੋਰੇਸ਼ਨ ਨੂੰ ਪੈਸੇ ਨਹੀਂ ਦਿੱਤੇ, ਔਰ ਬਾਹਰ ਕਿਸ ਤਰ੍ਹਾਂ ਕੂੜਾ ਪਿਆ ਜਲੰਧਰ ਦੇ ਵਿੱਚ। ਨਸ਼ਿਆਂ ਦੀ ਇੰਨੀ ਭਰਮਾਰ ਹੋ ਗਈ ਹੈ। ਇਹ ਕਹਿੰਦੇ ਸੀ ਅਸੀਂ ਇਨਕਲਾਬੀ ਹੈ, ਨਸ਼ਾ ਖਤਮ ਕਰ ਦਾਂਗੇ। ਇੱਥੇ ਜਲੰਧਰ ਦੇ ਵਿੱਚ ਸਭ ਤੋਂ ਬੜਾ ਇਸ਼ੂ ਹੀ ਨਸ਼ਿਆਂ ਦਾ ਹੈ। ਮਾਵਾਂ, ਭੈਣਾਂ, ਬੱਚੇ, ਨੌਜਵਾਨ ਮੁੰਡੇ ਮੇਰੇ ਸਾਹਮਣੇ ਖੜੇ ਹੋ ਜਾਂਦੇ, ਜੀ ਸਾਡਾ ਨਸ਼ਾ ਖਤਮ ਕਰੋ। ਇਸ ਤਰੀਕੇ ਦੇ ਨਾਲ ਇੱਥੇ ਇਹਨਾਂ ਦੇ ਆਪਣੇ ਲੀਡਰ ਨਸ਼ਾ ਬਕਵਾ ਰਹੇ ਹੈ, ਜਿਹਦੇ ਕਰਕੇ ਇੱਥੇ ਅਰਾਜਕਤਾ ਫੈਲੀ ਹੋਈ ਹੈ। ਲੁੱਟਾਂ ਖੋਹਾਂ ਹੋ ਰਹੀਆਂ ਇੱਥੇ, ਦੜਾ ਸੱਟਾ ਚੱਲਦਾ ਇੱਥੇ, ਲਾਟਰੀ ਦਾ ਸਿਸਟਮ ਚੱਲਦਾ। ਜਿੰਨੀਆਂ ਕੁਰੀਤੀਆਂ ਸਮਾਜ ਦੇ ਵਿੱਚ ਹੋ ਸਕਦੀਆਂ ਉਸ ਤੋਂ ਵੀ ਜ਼ਿਆਦਾ ਇੱਥੇ ਜਲੰਧਰ ਦੇ ਵਿੱਚ ਇਹਨਾਂ ਦੇ ਆਪਣੇ ਲੀਡਰਾਂ ਵੱਲੋਂ ਫੈਲਾਈਆਂ ਜਾ ਰਹੀਆਂ, ਜਿਹਦੇ ਨਾਲ ਲੋਕ ਬੜੇ ਤੰਗ ਹੈ। ਅਤੇ ਇਸ ਕਰਕੇ ਕਿ ਤੁਸੀਂ ਕਹਿੰਦੇ ਹੋ ਕਿ ਆਮ ਆਦਮੀ ਨੇ ਕੀ ਕੀਤਾ, ਇਹਨਾਂ ਨੇ 2 ਸਾਲ ਦੇ ਵਿੱਚ ਨੁਕਸਾਨ ਕੀਤਾ ਪੰਜਾਬ ਦਾ। 80,000 ਕਰੋੜ ਕਰਜ਼ਾ ਲੈ ਲਿਆ, 1 ਰੁਪਈਆ ਥੱਲੇ ਕਿਤੇ ਲੱਗਿਆ ਵਾ ਨਹੀਂ ਲੱਗਦਾ। ਇਸ ਕਰਕੇ ਇਹਨਾਂ ਨੇ ਸਾਡੇ ਪੈਸੇ ਜਹਾਜ਼ਾਂ ਦੇ ਧੂਏ 'ਚ ਰੋਲਤੇ। ਇਹਨਾਂ ਨੇ ਆਮ ਆਦਮੀ ਪਾਰਟੀ ਦੀ ਮਸ਼ਹੂਰੀਆਂ ਕਰਨ ਵਾਸਤੇ ਸਾਡਾ ਪੈਸਾ ਖਤਮ ਕਰਤਾ। ਇਹ ਲੋਕ ਕਿਸੇ ਤਰ੍ਹਾਂ ਵੀ ਪੰਜਾਬ ਦੇ ਪ੍ਰਸ਼ਾਸਕ ਰਾਜੇ ਜਾਂ ਮੁੱਖ ਮੰਤਰੀ ਰਹਿਣ ਦੇ ਕਾਬਿਲ ਨਹੀਂ ਹੈ। ਜਿਹੜੇ ਕਹਿੰਦੇ ਸੀ ਖੜਾਂਗੇ ਨਾ ਤੇਰੇ, ਛੱਡ ਕੇ ਮੈਦਾਨ ਭੱਜ ਗਏ, ਤੁਸੀਂ ਵੀ ਪਿਛਲੀ ਇੰਟਰਵਿਊ ਦੇ ਵਿੱਚ ਇੱਕ ਜ਼ਿਕਰ ਕੀਤਾ। ਉਹ ਕਿਹੜੇ ਬੰਦੇ ਸੀ ਜਿਹੜੇ ਮੈਦਾਨ ਛੱਡ ਕੇ ਭੱਜ ਗਏ? ਨਹੀਂ, ਉਹ ਤਾਂ ਕਿਸੇ ਨੇ ਇਹਦੇ ਬਾਰੇ ਪੁੱਛਿਆ ਸੀ, ਚੌਧਰੀ ਬਾਰੇ ਜਾਂ
ਸਾਡੇ ਅਸਲ ਦੇ ਵਿੱਚ 2-3 ਲੀਡਰ ਜ਼ਰੂਰ ਗਏ ਹੈ, ਵਰਕਰ ਕੋਈ ਨਹੀਂ ਖੜਾ, ਲੋਕ ਉੱਥੇ ਖੜੇ ਹੈ। ਕਹਿੰਦਾ ਉਹ ਮੌਸਮ ਵਾਂਗੂ ਬਦਲ ਗਏ, ਅਸੀਂ ਰੁੱਖਾਂ ਵਾਂਗੂ ਖੜੇ ਰਹੇ। ਲੋਕ ਉਸੇ ਤਰ੍ਹਾਂ ਖੜੇ ਹੈ ਰੁੱਖਾਂ ਵਾਂਗੂ, ਲੋਕ ਪਾਰਟੀ ਦੀ ਮਦਦ ਕਰ ਰਹੇ ਹੈ। ਕਿਸੇ ਲੋਕਾਂ ਨੇ ਸਾਬਤ ਕਰਤਾ ਕਿ ਅਸੀਂ ਤੁਹਾਨੂੰ ਲੀਡਰ ਬਣਾਉਂਦੇ ਹੋ, ਤੁਸੀਂ ਸਾਨੂੰ ਵੋਟਰ ਨਹੀਂ ਬਣਾਉਂਦੇ। ਤੇ ਲੋਕ ਨੇ ਇਹ ਵੀ ਸਾਬਤ ਕਰਤਾ ਕਿ ਜੇ ਤੁਸੀਂ ਬਦਲੋਗੇ ਤਾਂ ਅਸੀਂ ਨਹੀਂ ਬਦਲਦੇ, ਅਸੀਂ ਆਪਣੀ ਪਾਰਟੀ ਔਰ ਸਮਾਜ ਔਰ ਲੋਕਾਂ ਦੀ ਬਿਹਤਰੀ ਵਾਸਤੇ ਖੜੇ ਹਾਂ। ਜਿਵੇਂ ਪੰਜਾਬ ਦੇ ਮੌਸਮ ਬਦਲ ਰਹੇ ਨੇ, ਉਵੇਂ ਜ਼ਿਕਰੀ ਸਿਆਸਤਦਾਨ ਵੀ ਬਦਲ ਰਹੇ ਨੇ। ਤੁਹਾਡੇ ਅਜ਼ੀਜ਼ ਰਹੇ ਦਲਵੀਰ ਸਿੰਘ ਗੋਲਡੀ, ਉਹ ਵੀ ਆਮ ਆਦਮੀ ਪਾਰਟੀ 'ਚ ਚਲੇ ਗਏ। ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਦੇ ਵੱਲੋਂ ਕੱਲ੍ਹ ਇੱਕ ਕੰਪੇਨ ਕਰੀ ਜਾ ਰਹੀ ਸੀ, ਕਹਿ ਰਹੇ ਸੀ ਕਿ ਦੂਜੀਆਂ ਪਾਰਟੀਆਂ ਨੂੰ ਲੀਡਰ ਹੀ ਨਹੀਂ ਮਿਲ ਰਹੇ, ਉਹ ਸਾਡੇ ਤੋਂ ਮੰਗ ਰਹੇ ਨੇ ਲੀਡਰ। ਭਗਵੰਤ ਮਾਨ ਕਹਿ ਰਿਹਾ ਸੀ ਇਹ ਕਹਿੰਦੇ ਛੱਜ ਤਾਂ ਬੋਲੇ, ਛਾਨਣੀ ਵੀ ਬੋਲੇ। ਤੁਸੀਂ ਦੱਸੋ, ਇੱਥੇ ਬਾਈ ਇਲੈਕਸ਼ਨ ਆਈ, ਇਹਨਾਂ ਨੂੰ ਬੰਦਾ ਨਹੀਂ ਮਿਲਿਆ, ਇਹਨਾਂ ਨੇ ਕਾਂਗਰਸ 'ਚੋਂ ਰਿੰਕੂ ਲਿਆ। ਉਸ ਤੋਂ ਬਾਅਦ ਹੁਣ ਫੇਰ ਰਿੰਕੂ ਇਹਨਾਂ ਨੂੰ ਛੱਡ ਕੇ ਚਲੇ ਗਿਆ, ਫੇਰ ਬੰਦਾ ਨਹੀਂ ਮਿਲਿਆ, ਇਹਨਾਂ ਨੇ ਅਕਾਲੀਆਂ 'ਚੋਂ ਟੀਨੂ ਲਿਆ। ਆ ਹੁਸ਼ਿਆਰਪੁਰ ਦੇ ਵਿੱਚ ਇਹ ਚੱਬੇਵਾਲ ਨੂੰ ਕਾਂਗਰਸ 'ਚੋਂ ਲਿਆ ਕੇ ਖੜਾ ਕੀਤਾ ਹੈ। ਫਤਿਹਗੜ੍ਹ ਸਾਹਿਬ ਦੇ ਵਿੱਚ ਕਾਂਗਰਸ 'ਚੋਂ ਜੀਪੀ ਨੂੰ ਜਾ ਕੇ ਖੜਾ ਕੀਤਾ ਹੈ। ਮੈਂ ਪੁੱਛਣਾ ਚਾਹੁੰਦਾ ਹਾਂ ਕਿ ਬੰਦੇ ਤਾਂ ਤੁਹਾਨੂੰ ਨਹੀਂ ਮਿਲ ਰਹੇ, ਪਰ ਮੈਂ ਇਹ ਵੀ ਪੁੱਛਣਾ ਚਾਹੁੰਦਾ ਕਿ ਜਿਹੜੇ ਇਨਕਲਾਬ ਦੇ ਨਾਅਰੇ ਥੱਲੇ ਨੌਜਵਾਨ ਆਏ ਸੀ ਤੁਹਾਡੇ ਕੋਲ, ਜਿਨ੍ਹਾਂ ਨੇ ਆਪਣੇ ਘਰ ਦਾ ਦਾਅ 'ਤੇ ਲਾਤੇ, ਜਿਨ੍ਹਾਂ ਨੇ ਆਪਣੀ ਸਾਰਾ ਕੁਝ ਦਾਅ 'ਤੇ ਲਾ ਕੇ ਪਾਰਟੀ ਨੂੰ ਇਹ ਸਮਝ ਕੇ ਤਗੜਾ ਕੀਤਾ ਕਿ ਤੁਸੀਂ ਇਨਕਲਾਬੀ ਹੋ, ਉਹਨਾਂ ਨੂੰ ਕਿਉਂ ਨਹੀਂ ਟਿਕਟ? ਕਿਉਂ ਨੌਜਵਾਨਾਂ ਨੂੰ ਤੁਸੀਂ ਬਰਗਲਾ ਕੇ ਪਿੱਛੇ ਤਾਂ ਲਾਇਆ, ਲੇਕਿਨ ਟਿਕਟਾਂ ਨਹੀਂ? ਟਿਕਟਾਂ ਤੁਸੀਂ ਫੇਰ ਬਾਹਰ ਤੋਂ ਲਿਆ ਕੇ ਦਿੰਦੇ ਹੋ। ਤੁਸੀਂ ਪਹਿਲਾਂ ਕਹਿੰਦੇ ਸੀ ਅਸੀਂ ਤਾਂ ਫੜੀ ਵਾਲੇ ਨੂੰ ਵੀ ਐਮਐਲਏ ਮੰਤਰੀ ਬਣਾ ਦਿੰਦੇ, ਹੁਣ ਕਿਉਂ ਨਹੀਂ ਦਿੱਤੀ ਉਹਨਾਂ ਨੂੰ ਟਿਕਟਾਂ ਜਿਹੜੇ ਤੁਹਾਡੇ ਪਿੱਛੇ ਲੱਗੇ ਹੋਏ ਸੀ? ਇਹਨਾਂ ਦੀਆਂ ਇਹ ਕਹਿੰਦੇ ਸੀ ਅਸੀਂ ਕਿਸੇ ਨਾਲ ਅਲਾਇੰਸ ਨਹੀਂ ਕਰਦੇ, ਹੁਣ ਕਾਂਗਰਸ ਨਾਲ ਵੀ ਕੀਤਾ ਹੋਇਆ, ਇਹ ਇੰਡੀਆ ਅਲਾਇੰਸ ਵਿੱਚ ਵੀ ਹੈਗੇ। ਇਹ ਕਹਿੰਦੇ ਸੀ ਅਸੀਂ ਬਾਹਰੋਂ ਬੰਦਾ ਨਹੀਂ ਲਿਆਉਂਦੇ, ਇਹ ਕਹਿੰਦੇ ਸੀ ਅਸੀਂ VIP ਕਲਚਰ ਖਤਮ ਕਰ ਦਾਂਗੇ, ਇਹ ਕਹਿੰਦੇ ਜੀ ਅਸੀਂ ਕਰਪਸ਼ਨ ਨਹੀਂ ਕਰਾਂਗੇ। ਇੱਥੇ ਦੁਨੀਆ ਭਰ ਦੀ ਕਰਪਸ਼ਨ ਹੋ ਰਹੀ, ਦੁਨੀਆ ਭਰ ਦੇ ਨਸ਼ੇ ਵਿਕ ਰਹੇ। ਕਿਹੜੀ ਆਈਡੀਓਲੋਜੀ ਪਰ ਭਗਵੰਤ ਮਾਨ ਖੜਾ ਹੈ? ਕਰ ਕਿਆ ਰਿਹਾ ਹੈ? ਮੈਂ ਪਹਿਲਾਂ ਕਿਹਾ ਸੀ ਸ਼ਰਾਬੀ ਨੂੰ ਤਾਂ ਕੋਈ ਨਿਆਣਾ ਨਹੀਂ ਫੜਾਉਂਦਾ, ਆਪਾਂ ਪੰਜਾਬ ਸਾਂਭੀ ਜਾਂਦੇ ਹਾਂ। ਤੇ ਅੱਜ ਪੰਜਾਬ ਦਾ ਇੰਨਾ ਬੜਾ ਨੁਕਸਾਨ ਹੋ ਗਿਆ, ਪਿਛਲੇ 2 ਸਾਲ ਕਾਲੇ ਅੱਖਰਾਂ 'ਚ ਲਿਖਣ ਵਾਲੇ ਸਾਲ ਬਣ ਗਏ ਆ। ਤੇ ਜੇ ਇਹ ਹੋਰ ਥੋੜ੍ਹੀ ਦੇਰ ਰਹਿ ਗਏ ਤਾਂ ਇਹ ਪੰਜਾਬ ਨੂੰ ਬਿਲਕੁਲ ਮਲੀਆ ਮੇਟ ਕਰ ਦੇਣਗੇ। ਮੈਂ ਇਹ ਦੱਸ ਰਿਹਾ ਤੁਹਾਨੂੰ ਕਿ ਆਹ 4 ਤਰੀਕ ਲੰਘਣੀ ਹੈ, 2 ਮਹੀਨੇ ਦੇ ਵਿੱਚ ਇਹ ਜਿਹੜੀ ਸਰਕਾਰ ਹੈ ਚਲਦੀ ਹੋ ਜਾਣੀ ਹੈ, ਗਿਰ ਜਾਣੀ ਹੈ। ਪੰਜਾਬ ਦੇ ਪੁੱਤਾਂ ਦੇ ਉੱਪਰ NSA ਲੱਗ ਗਈ, ਪੰਜਾਬ ਦੇ ਪੁੱਤਾਂ ਨੂੰ ਡਿਬਰੂਗੜ੍ਹ ਦੇ ਵਿੱਚ ਭੇਜ ਦਿੱਤਾ ਗਿਆ, ਜੇਲ੍ਹਾਂ ਭਰ ਦਿੱਤੀਆਂ ਗਈਆਂ ਲਗਾਤਾਰ। ਮਾਹੌਲ ਫੇਰ ਉਹੀ 84 ਤੋਂ ਲੈ ਕੇ 95 ਤੱਕ ਦਾ ਜੋ ਦੌਰ ਪੰਜਾਬ ਨੇ ਦੇਖਿਆ, ਉਹ ਸਾਹਮਣੇ ਹੂ ਖੜਾ ਕਰ ਦਿੱਤਾ। ਇਹ ਉਸ ਮਾਹੌਲ ਦੇ ਵਿੱਚੋਂ ਕਿਵੇਂ ਗੁਜ਼ਰੇ? ਪੰਜਾਬ ਦੇ ਲੋਕ ਸੱਚੀ ਮੁੱਚੀ ਇਹਨਾਂ ਨੂੰ ਸੱਚੇ ਸਮਝ ਕੇ ਗੱਲਾਂ ਵਿੱਚ ਆ ਗਏ। ਇਹਨਾਂ ਨੇ ਲੋਕਾਂ ਨੂੰ ਬੜਾ ਭਾਰੀ ਧੋਖਾ ਦਿੱਤਾ ਹੈ। ਕਿਸਾਨੀ ਨੂੰ ਇਹ ਕਹਿੰਦਾ ਜੀ ਮੈਂ ਕਿਸਾਨ ਦਾ ਪੁੱਤ ਹੈ, ਤੁਸੀਂ ਮੈਨੂੰ ਜਿਤਾਓ। ਜਿੰਨਾ ਕਿਸਾਨੀ ਦਾ ਨੁਕਸਾਨ ਭਗਵੰਤ ਮਾਨ ਨੇ ਕੀਤਾ ਕਦੇ ਕਿਸੇ ਨੇ ਨਹੀਂ ਕੀਤਾ। 12,000 ਮੁਆਵਜ਼ਾ ਹੁੰਦਾ ਸੀ, ਮੈਂ 2-3 ਮਹੀਨੇ ਮੁੱਖ ਮੰਤਰੀ ਰਿਹਾ, 17,000 ਕਰਕੇ 17,000 ਦਾ ਜਿੰਨਾ ਨਰਮਾ ਮਾਲ ਵਿੱਚ ਖਰਾਬ ਹੋਇਆ ਸੀ ਸਭ ਨੂੰ ਮੁਆਵਜ਼ਾ 17,000 ਪਲੱਸ 10% ਉਹਨਾਂ ਦੇ ਚੋਗਿਆਂ ਨੂੰ ਲੇਬਰ ਨੂੰ ਵੀ ਦਿੱਤਾ। ਤੇ ਇਸ ਬੰਦੇ ਨੇ ਕਿਹਾ ਸੀ ਮੈਂ ਮੁਰਗੀਆਂ ਦੇ ਵੀ ਦੇਵਾਂਗਾ, ਆਂਡਿਆਂ ਦੇ ਵੀ ਦੇਵਾਂਗਾ। 5 ਰੁਪਏ ਕਿਸੇ ਦੇ ਹੱਥ 'ਤੇ ਮੁਆਵਜ਼ਾ ਨਹੀਂ ਰੱਖਿਆ। ਮੁਆਵਜ਼ਾ 17,000 ਤੋਂ ਘਟਾ ਕੇ 6700 ਕਰਤਾ। ਕਿਸਾਨਾਂ ਦੀ ਉਹ ਕਟਾਈ ਕੀਤੀ ਹੈ ਇਹਨੇ। ਹਰਿਆਣੇ 'ਚੋਂ ਆ ਕੇ ਇੱਧਰ ਗੋਲੀਆਂ ਚਲਾਈਆਂ, ਸਾਡੇ ਕਿਸਾਨ ਮਾਰਿਆ ਗਿਆ, ਸਾਡੇ ਉੱਥੇ ਨੌਜਵਾਨ ਔਰ ਕਿਸਾਨ ਫੱਟੜ ਹੋਏ, ਕਿਸੇ 'ਤੇ ਇਹਨੇ ਕੋਈ ਕਾਰਵਾਈ ਨਹੀਂ ਕੀਤੀ। ਸਿੱਖੀ ਦੇ ਖਿਲਾਫ ਇਹ ਕਹਿੰਦਾ ਸੀ ਮੈਂ ਸਿੱਖ ਹਾਂ। ਇਹਨੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਗ੍ਰੰਥੀ ਦੱਸਿਆ। ਇਹਨੇ SGPC ਦਾ ਐਕਟ ਅਮੈਂਡ ਕੀਤਾ ਜਿਹੜਾ ਅੱਜ ਤੱਕ ਨਾ ਕਾਂਗਰਸ ਕਰ ਸਕੀ, ਨਾ BJP ਕਰ ਸਕੀ, ਨਾ ਅੰਗਰੇਜ਼ ਕਰ ਸਕੇ। ਔਰ ਇਹ ਸੰਧੀ ਸੀ ਕਿ SGPC ਦਾ ਜਿਹੜਾ 1925 ਦਾ ਸਿੱਖ ਐਕਟ ਹੈ ਉਹਨੂੰ ਤੁਸੀਂ ਅਮੈਂਡ ਨਹੀਂ ਕਰ ਸਕਦੇ ਬਿਨਾਂ ਕੌਨਫੀਡੈਂਸ ਲਏ ਵੇ SGPC ਨੂੰ ਜਾਂ ਸਿੱਖ ਕੌਮ ਨੂੰ। ਇਸ ਨੇ ਲੋਕਾਂ ਦੇ ਨਾਲ ਗਰਦਾਰੀ ਕੀਤੀ, ਸਿੱਖਾਂ ਦੇ ਨਾਲ। ਸਿੱਖਾਂ ਦੇ ਕਾਨੂੰਨ ਨੂੰ ਇਹਨੇ ਅਮੈਂਡ ਕੀਤਾ। ਅਜਿਹੇ ਬੰਦੇ ਨੂੰ ਕਿਆ ਰਗੜ ਕੇ ਫੋੜੇ ਪਰ ਲਾਣਾ? ਕਿੱਧਰ ਦਾ ਇਹ ਸਿੱਖ ਹੈ, ਕਿੱਧਰ ਦਾ ਇਹ ਕਿਸਾਨ ਹੈ? ਇਹ ਦੁਸ਼ਮਣ ਹੈ ਇਹਨਾਂ ਜਮਾਤਾਂ ਦਾ। ਇਸ ਬੰਦੇ ਦਾ ਕਿਆ ਦੀਨ ਧਨ ਮੈਂ ਮੈਨੂੰ ਨਹੀਂ ਪਤਾ, ਲੇਕਿਨ ਇਹ ਸਿੱਖ ਨਹੀਂ ਹੈ, ਇਹ ਕਿਸਾਨ ਨਹੀਂ ਹੈ, ਇਹ ਪੰਜਾਬ ਵਿਰੋਧੀ ਬੰਦਾ ਹੈ। ਤੁਸੀਂ ਕਹਿ ਰਹੇ ਹੋ ਕਿ ਸਿੱਖ ਨਹੀਂ, ਕਿਸਾਨ ਨਹੀਂ, ਪਰ ਮੁੱਖ ਮੰਤਰੀ ਸਾਹਿਬ ਤਾਂ ਇਹ ਕਹਿੰਦੇ ਨੇ ਕਿ ਅਸੀਂ
ਰਾਤ ਨੂੰ 2-2 ਵਜੇ ਤੱਕ ਮੀਟਿੰਗਾਂ ਕਰਵਾਉਂਦੇ ਰਹੇ ਆ ਕਿਸਾਨਾਂ ਦੀਆਂ। ਅੱਜ ਤੱਕ ਕਿਹੜਾ ਮੁੱਖ ਮੰਤਰੀ ਜਿਹੜਾ ਰਾਤ ਨੂੰ 2-2 ਵਜੇ ਤੱਕ ਉੱਠਦਾ ਰਿਹਾ? ਹਾਲਾਂਕਿ ਅਸੀਂ ਤੁਹਾਨੂੰ ਦੇਖਦੇ ਰਹੇ ਹਾਂ, ਤੁਸੀਂ ਚੱਲਦੇ ਫਿਰਦੇ ਰਹੇ ਹੋਗੇ। ਉਹ ਕਹਿੰਦਾ ਜੀ ਮੈਂ ਵਕੀਲ ਬਣਿਆ, ਇਹੀ ਕਹਿੰਦਾ ਕਿਸਾਨਾਂ ਦਾ। ਇਹੋ ਜਿਹੇ ਮਾੜੇ ਵਕੀਲ ਤੇ ਕਿਆ ਕਰਾਉਣਾ ਹੈ ਜਿਹੜਾ ਸਾਰੇ ਕੇਸ ਹਾਰ ਜਾਵੇ? ਉਹ ਇਹੋ ਜਿਹੇ ਵਕੀਲ ਨੂੰ ਕਰਨਾ ਚਾਹੀਦਾ। ਅਜਿਹੇ ਮੀਡੀਏਟਰ, ਇਹੋ ਜਿਹੇ ਲੀਡਰ ਤੋਂ ਕਿਆ ਕਰਾਉਣਾ ਜਿਹੜਾ ਆਪਣੇ ਬੰਦਿਆਂ ਪਰ ਤਾਂ ਚਲਵਾਵੇ ਗੋਲੀਆਂ, ਉਹਨਾਂ ਨੂੰ ਕਰੇ ਫੱਟੜ, ਉਹਨਾਂ ਪਰ ਅਥਰੂ ਗੈਸ ਚੱਲੇ ਤੇ ਦੂਜਿਆਂ ਤੇ ਕੋਈ ਕਾਰਵਾਈ ਨਾ ਬਾਈ ਨਾ ਕਰੇ। ਜਿਹੜਾ ਜਲੰਧਰ ਸੀਟ ਆ, ਇਸ ਨੂੰ ਕਾਫੀ ਹੌਟ ਸੀਟ ਮੰਨਿਆ ਗਿਆ। ਜਦੋਂ ਬਾਈ ਇਲੈਕਸ਼ਨ ਹੋਈ ਉਦੋਂ ਚੌਧਰੀ ਪਰਿਵਾਰ ਤੁਹਾਡੇ ਨਾਲ ਹਿੱਕ ਠੋਕ ਕੇ ਖੜਾ ਸੀ। ਚੌਧਰੀ ਪਰਿਵਾਰ ਨੂੰ ਟਿਕਟ ਦਿੱਤੀ ਗਈ। ਇਸ ਵਾਰ ਜਿਹੜਾ ਕਿ ਉਹ ਵੀ ਬਦਲ ਚੁੱਕੇ ਨੇ। ਨਹੀਂ, ਚੌਧਰੀ ਪਰਿਵਾਰ ਦੇ ਨਾਲ ਮੈਂ ਖੜਾ ਸੀ ਹਿੱਕ ਠੋਕ ਕੇ ਜਦੋਂ ਉਹਨਾਂ ਨੂੰ ਟਿਕਟ ਮਿਲੀ। ਮੌਕੇ ਦੀ ਸਰਕਾਰ ਨੂੰ ਕਿਵੇਂ ਦੇਖਦੇ ਹੋ? ਜਿਹੜੇ ਵੱਡੇ ਵੱਡੇ ਵਾਅਦੇ ਗਰੰਟੀਆਂ ਦੇ ਕੇ ਸਰਕਾਰ ਆਈ, ਉਹ ਗਰੰਟੀਆਂ ਦੇ ਵਿੱਚੋਂ ਕਿੰਨੀਆਂ ਗਰੰਟੀਆਂ ਪੂਰੀਆਂ ਹੋਈਆਂ? ਕਿਉਂਕਿ ਤੁਸੀਂ ਇੱਕ ਚੋਣ ਕੰਪੇਨ ਕਰ ਰਹੇ ਹੋ, ਲੋਕਾਂ ਦੇ ਵਿੱਚ ਵਿਚਰਦੇ ਹੋ। 26 ਜਨਵਰੀ ਦਾ ਤੇ 15 ਅਗਸਤ ਦਾ ਇੱਕ ਐਸਾ ਦਿਨ ਹੁੰਦਾ ਸੰਵਿਧਾਨ ਦਾ ਜਦੋਂ ਮੁੱਖ ਮੰਤਰੀ ਸਟੇਜ ਤੇ ਖੜ ਕੇ ਆਪਣੀਆਂ ਸਰਕਾਰ ਦੀਆਂ ਉਪਲਬਧੀਆਂ ਗਿਣਾਉਂਦਾ ਹੈ। ਪਰ ਮੁੱਖ ਮੰਤਰੀ ਕੋਲ ਕੋਈ ਸਰਕਾਰ ਦੀ ਉਪਲਬਧੀ ਗਿਣਾਉਣ ਨੂੰ ਹੈ ਹੀ ਨਹੀਂ ਸੀ। ਉਹ ਆਪਣੀ ਉਪਲਬਧੀ ਗਿਣਾਉਣ ਲੱਗ ਗਿਆ। ਕਹਿੰਦਾ ਜੀ ਮੇਰੇ ਖੁਸ਼ੀ ਆਉਣ ਵਾਲੀ ਹੈ। ਉਹ ਯਾਰ ਤੂੰ ਸਰਕਾਰ ਦੀ ਗੱਲ ਕਰ। ਥੋੜੇ ਦਿਨਾਂ ਬਾਅਦ ਉਹਦੇ ਬੱਚਾ ਹੋਇਆ ਤਾਂ ਮੈਨੂੰ ਪੱਤਰਕਾਰ ਕਹਿੰਦੇ ਬਈ ਜੀ ਉਹਨਾਂ ਦੇ ਬੱਚਾ ਹੋਇਆ, ਤੁਹਾਡਾ ਕਿਆ ਕਹਿਣਾ? ਮੈਂ ਕਿਹਾ ਜੀ ਉਹਨਾਂ ਨੇ ਐਲਾਨ ਕੀਤਾ ਸੀ ਕਿ ਬੱਚਾ ਹੋਣਾ ਹੈ ਤੇ ਅੱਜ ਬੱਚਾ ਹੋਇਆ। ਮੈਂ ਉਹਨਾਂ ਨੂੰ ਵਧਾਈ ਦੇਣਾ, ਪਰ 2 ਸਾਲ ਤੋਂ ਪਹਿਲੇ ਹੀ ਐਲਾਨ ਹੈ ਜਿਹੜਾ ਉਹਨਾਂ ਦਾ ਪੂਰਾ ਹੋਇਆ, ਹੋਰ ਤਾਂ ਕੁਝ ਕੀਤਾ ਨਹੀਂ। ਕਿ ਤੁਸੀਂ ਕਹਿੰਦੇ ਹੋ ਕਿ ਆਮ ਆਦਮੀ ਨੇ ਕੀ ਕੀਤਾ? ਇਹਨਾਂ ਨੇ 2 ਸਾਲ ਦੇ ਵਿੱਚ ਨੁਕਸਾਨ ਕੀਤਾ ਪੰਜਾਬ ਦਾ। 80,000 ਕਰੋੜ ਕਰਜ਼ਾ ਲੈ ਲਿਆ, 1 ਰੁਪਈਆ ਥੱਲੇ ਕਿਤੇ ਲੱਗਿਆ ਵਾ ਨਹੀਂ ਲੱਗਦਾ। ਇਸ ਕਰਕੇ ਇਹਨਾਂ ਨੇ ਸਾਡੇ ਪੈਸੇ ਜਹਾਜ਼ਾਂ ਦੇ ਧੂਏ 'ਚ ਰੋਲਤੇ। ਇਹਨਾਂ ਨੇ ਆਮ ਆਦਮੀ ਪਾਰਟੀ ਦੀ ਮਸ਼ਹੂਰੀਆਂ ਕਰਨ ਵਾਸਤੇ ਸਾਡਾ ਪੈਸਾ ਖਤਮ ਕਰਤਾ। ਇਹ ਲੋਕ ਕਿਸੇ ਤਰ੍ਹਾਂ ਵੀ ਪੰਜਾਬ ਦੇ ਪ੍ਰਸ਼ਾਸਕ ਰਾਜੇ ਜਾਂ ਮੁੱਖ ਮੰਤਰੀ ਰਹਿਣ ਦੇ ਕਾਬਿਲ ਨਹੀਂ ਹੈ। ਜਿਹੜੇ ਕਹਿੰਦੇ ਸੀ ਖੜਾਂਗੇ ਨਾ ਤੇਰੇ ਛੱਡ ਕੇ ਮੈਦਾਨ ਭੱਜ ਗਏ, ਤੁਸੀਂ ਵੀ ਪਿਛਲੀ ਇੰਟਰਵਿਊ ਦੇ ਵਿੱਚ ਇੱਕ ਜ਼ਿਕਰ ਕੀਤਾ। ਉਹ ਕਿਹੜੇ ਬੰਦੇ ਸੀ ਜਿਹੜੇ ਮੈਦਾਨ ਛੱਡ ਕੇ ਭੱਜ ਗਏ? ਮੌਸਮ ਵਾਂਗੂ ਬਦਲ ਗਏ, ਅਸੀਂ ਰੁੱਖਾਂ ਵਾਂਗੂ ਖੜੇ ਰਹੇ। ਲੋਕ ਉਸੇ ਤਰ੍ਹਾਂ ਖੜੇ ਆ ਰੁੱਖਾਂ ਵਾਂਗੂ। ਲੋਕ ਪਾਰਟੀ ਦੀ ਮਦਦ ਕਰ ਰਹੇ ਆ। ਜਿਵੇਂ ਪੰਜਾਬ ਦੇ ਮੌਸਮ ਬਦਲ ਰਹੇ ਨੇ, ਉਵੇਂ ਜ਼ਿਕਰੀ ਸਿਆਸਤਦਾਨ ਵੀ ਬਦਲ ਰਹੇ ਨੇ। ਤੁਹਾਡੇ ਅਜ਼ੀਜ਼ ਰਹੇ ਦਲਵੀਰ ਸਿੰਘ ਗੋਲਡੀ, ਉਹ ਵੀ ਆਮ ਆਦਮੀ ਪਾਰਟੀ ਚਲੇ ਗਏ। ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਦੇ ਵੱਲੋਂ ਕੱਲ ਇੱਕ ਕੰਪੇਨ ਕਰੀ ਜਾ ਰਹੀ ਸੀ, ਕਹਿ ਰਹੇ ਸੀ ਕਿ ਦੂਜੀਆਂ ਪਾਰਟੀਆਂ ਨੂੰ ਲੀਡਰ ਹੀ ਨਹੀਂ ਮਿਲ ਰਹੇ, ਉਹ ਸਾਡੇ ਤੋਂ ਮੰਗ ਰਹੇ ਨੇ ਲੀਡਰ। ਕਹਿੰਦੇ ਛੱਜ ਤਾਂ ਬੋਲੇ, ਛਾਨਣੇ ਵੀ ਬੋਲੇ। ਤੁਸੀਂ ਦੱਸੋ, ਇੱਥੇ ਬਾਈ ਇਲੈਕਸ਼ਨ ਆਈ, ਇਹਨਾਂ ਨੂੰ ਬੰਦਾ ਨਹੀਂ ਮਿਲਿਆ, ਇਹਨਾਂ ਨੇ ਕਾਂਗਰਸ ਚੋਂ ਰਿੰਕੂ ਲਿਆ। ਉਸ ਤੋਂ ਬਾਅਦ ਹੁਣ ਫੇਰ ਰਿੰਕੂ ਇਹਨਾਂ ਨੂੰ ਛੱਡ ਕੇ ਚਲੇ ਗਿਆ, ਫੇਰ ਬੰਦਾ ਨਹੀਂ ਮਿਲਿਆ, ਇਹਨਾਂ ਨੇ ਅਕਾਲੀਆਂ ਨੂੰ ਲਿਆ। ਮੈਂ ਪਹਿਲਾਂ ਕਿਹਾ ਸੀ ਸ਼ਰਾਬੀ ਨੂੰ ਤਾਂ ਕੋਈ ਨਿਆਣਾ ਨਹੀਂ ਫੜਾਉਂਦਾ, ਆਪਾਂ ਪੰਜਾਬ ਸਾਂਭੀ ਜਾਂਦੇ ਆ। ਤੇ ਅੱਜ ਪੰਜਾਬ ਦਾ ਇੰਨਾ ਬੜਾ ਨੁਕਸਾਨ ਹੋ ਗਿਆ। ਪਿਛਲੇ 2 ਸਾਲ ਕਾਲੇ ਅੱਖਰਾਂ 'ਚ ਲਿਖਣ ਵਾਲੇ ਸਾਲ ਬਣ ਗਏ ਆ। ਤੇ ਜੇ ਇਹ ਹੋਰ ਥੋੜੀ ਦੇਰ ਰਹਿ ਗਏ ਤਾਂ ਇਹ ਪੰਜਾਬ ਨੂੰ ਬਿਲਕੁਲ ਮਲੀਆ ਮੀਟ ਕਰ ਦੇਣਗੇ। ਇਹਨਾਂ ਨੇ ਲੋਕਾਂ ਨੂੰ ਬੜਾ ਭਾਰੀ ਧੋਖਾ ਦਿੱਤਾ ਹੈ। ਕਿਸਾਨੀ ਨੂੰ ਇਹ ਕਹਿੰਦਾ ਜੀ ਮੈਂ ਕਿਸਾਨ ਦਾ ਪੁੱਤ, ਤੁਸੀਂ ਮੈਨੂੰ ਜਿਤਾਓ। ਜਿੰਨਾ ਕਿਸਾਨੀ ਦਾ ਨੁਕਸਾਨ ਭਗਵੰਤ ਮਾਨ ਨੇ ਕੀਤਾ ਕਦੇ ਕਿਸੇ ਨੇ ਨਹੀਂ ਕੀਤਾ। ਤੇ ਇਸ ਬੰਦੇ ਨੇ ਕਿਹਾ ਸੀ ਮੈਂ ਮੁਰਗੀਆਂ ਦੇ ਵੀ ਦੇਵਾਂਗਾ, ਆਂਡਿਆਂ ਦੇ ਵੀ ਦੇਵਾਂਗਾ। 5 ਰੁਪਏ ਕਿਸੇ ਦੇ ਹੱਥ ਦੇ ਮੁਆਵਜ਼ਾ ਨਹੀਂ ਰੱਖਿਆ। ਮੁਆਵਜ਼ਾ 17,000 ਤੋਂ ਘਟਾ ਕੇ 6700 ਕਰਤਾ। ਸਿੱਖੀ ਦੇ ਖਿਲਾਫ ਇਹ ਕਹਿੰਦਾ ਸੀ ਮੈਂ ਸਿੱਖ ਹਾਂ। ਇਹਨੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਗ੍ਰੰਥੀ ਦੱਸਿਆ। ਸਿੱਖਾਂ ਦੇ ਕਾਨੂੰਨ ਨੂੰ ਇਹਨੇ ਅਮੈਂਡ ਕੀਤਾ। ਅਜਿਹੇ ਬੰਦੇ ਨੂੰ ਕਿਆ ਰਗੜ ਕੇ ਫੋੜੇ ਪਰ ਲਾਣਾ? ਕਿੱਧਰ ਦਾ ਇਹ ਸਿੱਖ ਹੈ? ਸਿਰ ਤੇ ਤਾਜ ਵੇਖਣ ਨੂੰ ਜਵਾਨਾ ਰੁਕ ਗਿਆ ਏ, ਫਿਰ ਉਹੀ ਪਰਵਾਜ਼ ਵੇਖਣ ਨੂੰ। ਤਾਂ ਵਾਕਈ ਜਿਹੜਾ ਕਿ ਜਵਾਨਾ ਇੱਕ ਸਮੇਂ ਦੇ ਲਈ ਰੁਕ ਗਿਆ ਸੀ ਕਿ ਸਰਦਾਰ ਚਰਨਜੀਤ ਸਿੰਘ ਚੰਨੀ ਜਿਹੜੇ ਕਿ ਸਾਬਕਾ ਮੁੱਖ ਮੰਤਰੀ ਨੇ, ਫਿਰ ਕਦੋਂ ਲੋਕਾਂ ਦੇ ਵਿੱਚ ਵਿਚਰਨਗੇ, ਕਦੋਂ ਜਿਹੜਾ ਕਿ ਸਾਡੇ ਮੁੱਦਿਆਂ ਦੀ ਗੱਲ ਕਰਨਗੇ। ਤਾਂ ਸਾਡੇ ਨਾਲ ਅੱਜ ਸਾਬਕਾ CM ਮੌਜੂਦ ਨੇ। ਚੰਨੀ ਸਾਹਿਬ ਬਹੁਤ ਬਹੁਤ ਸਵਾਗਤ ਆ। ਵਾਹਿਗੁਰੂ ਜੀ ਕਾ ਖਾਲਸਾ। ਧੰਨਵਾਦ। ਜਿਵੇਂ ਮੈਂ ਸ਼ੁਰੂਆਤ ਦੇ ਵਿੱਚ ਕਿਹਾ ਕਿ ਕਲੇਜੇ ਤੀਰ ਵੇਖਣ ਨੂੰ, ਸਿਰ ਤੇ ਤਾਜ ਵੇਖਣ ਨੂੰ ਜਵਾਨਾ ਰੁਕ ਗਿਆ ਏ, ਫਿਰ ਉਹੀ ਪਰਵਾਜ਼ ਵੇਖਣ ਨੂੰ। ਵਾਕਈ ਜਵਾਨਾ ਰੁਕ ਗਿਆ ਸੀ ਇੱਕ ਸਮੇਂ ਦੇ ਲਈ। ਪਰਮਾਤਮਾ ਦੀ ਮੌਜ ਹੁੰਦੀ ਹੈ, ਉਹ ਜਿੱਥੇ ਰੱਖਦਾ ਉੱਥੇ ਬੰਦੇ ਨੂੰ ਰਹਿਣਾ ਚਾਹੀਦਾ। ਤਾਂ ਇੱਕ ਵਾਰ ਜ਼ਰੂਰ ਹਾਰ ਦੇ ਕਾਰਨ ਔਰ ਕੰਮ ਨਹੀਂ ਸੀ ਲੋਕਾਂ ਵਾਸਤੇ, ਲੇਕਿਨ ਮੈਂ ਫਿਰ ਵੀ ਲੋਕਾਂ 'ਚ ਵਿਚਰਦਾ ਰਿਹਾ।
ਤੇ ਅੱਜ ਫੇਰ ਮੌਕਾ ਲੋਕ ਔਰ ਪ੍ਰਮਾਤਮਾ ਵੱਲੋਂ ਦਿੱਤਾ ਜਾ ਰਿਹਾ ਹੈ ਤੇ ਇਲੈਕਸ਼ਨ ਦਾ ਟਿਕਟ ਮਿਲਿਆ। ਜਲੰਧਰ ਵਿੱਚ ਆਇਆ, ਵੱਡਾ ਉਤਸ਼ਾਹ ਜਿਹੜਾ ਹੈ ਲੋਕਾਂ ਦਾ ਦੇਖਣ ਨੂੰ ਮਿਲ ਰਿਹਾ ਇੱਥੇ ਤੇ ਲੋਕ ਆਪ ਉਮੜ ਕੇ ਮੀਟਿੰਗਾਂ ਕਰਾ ਰਹੇ। ਮੇਰੀ ਇਲੈਕਸ਼ਨ ਲੋਕ ਹੀ ਚਲਾ ਰਹੇ ਆ, ਮੈਂ ਨਹੀਂ ਚਲਾ ਰਿਹਾ ਤੇ ਵੱਡੇ ਪੱਧਰ ਤੇ ਮੈਨੂੰ ਰੁਝਾਨ ਦਿਖ ਰਿਹਾ। ਚੰਨੀ ਸਾਹਿਬ, ਜਿਹੜਾ ਜਲੰਧਰ ਸੀਟ ਆ ਇਸ ਨੂੰ ਕਾਫੀ ਹੌਟ ਸੀਟ ਮੰਨਿਆ ਗਿਆ। ਜਦੋਂ ਬਾਈ ਇਲੈਕਸ਼ਨ ਹੋਈ ਉਦੋਂ ਚੌਧਰੀ ਪਰਿਵਾਰ ਤੁਹਾਡੇ ਨਾਲ ਹਿੱਕ ਠੋਕ ਕੇ ਖੜਾ ਸੀ, ਚੌਧਰੀ ਪਰਿਵਾਰ ਨੂੰ ਟਿਕਟ ਦਿੱਤੀ ਗਈ। ਇਸ ਵਾਰ ਜਿਹੜਾ ਕਿ ਉਹ ਵੀ ਬਦਲ ਚੁੱਕੇ ਨੇ। ਇਹ ਚੌਧਰੀ ਪਰਿਵਾਰ ਦੇ ਨਾਲ ਮੈਂ ਖੜਾ ਸੀ ਇੱਕ ਠੋਕ ਕੇ। ਜਦੋਂ ਉਹਨਾਂ ਨੂੰ ਟਿਕਟ ਮਿਲੀ ਤਾਂ ਉਹਨਾਂ ਨੇ ਮੈਨੂੰ ਕਿਹਾ ਸੀ ਕਿ ਅਸੀਂ ਤੁਹਾਡੇ ਘਰ ਆਉਣਾ ਹੈ ਤੁਹਾਨੂੰ ਕਹਿਣ ਵਾਸਤੇ। ਮੈਂ ਕਿਹਾ ਵੀ ਤੁਹਾਨੂੰ ਆਉਣ ਦੀ ਕੀ ਲੋੜ ਹੈ, ਤੁਹਾਨੂੰ ਪਾਰਟੀ ਨੇ ਟਿਕਟ ਦੇ ਦਿੱਤੀ, ਮੈਂ ਆ ਰਿਹਾ। ਤੇ ਮੈਂ ਇੱਥੇ ਆ ਕੇ ਉਹਨਾਂ ਦੀ ਪੂਰੀ ਮਦਦ ਕੀਤੀ। ਲੇਕਿਨ ਉਹ ਕਿਸੇ ਮੈਨੂੰ ਇਹ ਲੱਗਦਾ ਕਿ ਉਹ ਸਿਰਫ ਇੰਨਾ ਹੀ ਚਾਹੁੰਦੇ ਕਿ ਉਹਨਾਂ ਦੇ ਪਰਿਵਾਰ ਵਿੱਚ ਹੀ ਸਭ ਕੁਝ ਰਹੇ। ਉਹਨਾਂ ਦੇ ਪਰਿਵਾਰ 'ਚ ਇੱਕ MLA ਹੈਗਾ ਤੇ MP ਵੀ ਪਹਿਲਾਂ ਰਿਹਾ ਤੇ ਹੁਣ ਮਾਤਾ ਜੀ ਬਜ਼ੁਰਗ ਵੀ ਹੋ ਗਏ ਹੈ। ਸੋ ਜ਼ਰੂਰੀ ਨਹੀਂ ਸੀ ਕਿ ਉਹਨਾਂ ਨੂੰ ਟਿਕਟ ਮਿਲਦਾ। ਉਹਨਾਂ ਨੂੰ ਇਹ ਰੀਕਨਸਾਈਲ ਕਰਨਾ ਚਾਹੀਦਾ ਸੀ ਤੇ ਅੱਗੇ ਵਧਣਾ ਚਾਹੀਦਾ ਸੀ। ਚੰਨੀ ਸਾਹਿਬ, ਮੌਕੇ ਦੀ ਸਰਕਾਰ ਨੂੰ ਕਿਵੇਂ ਦੇਖਦੇ ਹੋ? ਜਿਹੜੇ ਵੱਡੇ ਵੱਡੇ ਵਾਅਦੇ ਗਰੰਟੀਆਂ ਦੇ ਕੇ ਸਰਕਾਰ ਆਈ, ਉਹ ਗਰੰਟੀਆਂ ਦੇ ਵਿੱਚੋਂ ਕਿੰਨੀਆਂ ਗਰੰਟੀਆਂ ਪੂਰੀਆਂ ਹੋਈਆਂ? ਕਿਉਂਕਿ ਤੁਸੀਂ ਇੱਕ ਚੋਣ ਕੈਂਪੇਨ ਕਰ ਰਹੇ ਹੋ, ਲੋਕਾਂ ਦੇ ਵਿੱਚ ਵਿਚਰਦੇ ਹੋ। ਪਿਛਲੀ 26 ਜਨਵਰੀ ਨੂੰ ਮੈਂ ਦੇਖਿਆ ਸੀ ਕਿ 26 ਜਨਵਰੀ ਦਾ ਤੇ 15 ਅਗਸਤ ਦਾ ਇੱਕ ਐਸਾ ਦਿਨ ਹੁੰਦਾ ਸੰਵਿਧਾਨ ਦਾ ਜਦੋਂ ਮੁੱਖ ਮੰਤਰੀ ਸਟੇਜ ਤੇ ਖੜ ਕੇ ਆਪਣੀਆਂ ਸਰਕਾਰ ਦੀਆਂ ਉਪਲਬਧੀਆਂ ਗਿਣਾਉਂਦਾ। ਪਰ ਮੁੱਖ ਮੰਤਰੀ ਕੋਲ ਕੋਈ ਸਰਕਾਰ ਦੀ ਉਪਲਬਧੀ ਗਿਣਾਉਣ ਨੂੰ ਹੈ ਹੀ ਨਹੀਂ ਸੀ। ਉਹ ਆਪਣੀ ਉਪਲਬਧੀ ਗਿਣਾਉਣ ਲੱਗ ਗਿਆ। ਕਹਿੰਦਾ ਜੀ ਮੇਰੇ ਖੁਸ਼ੀ ਆਉਣ ਵਾਲੀ ਹੈ। ਉਹ ਯਾਰ ਤੂੰ ਸਰਕਾਰ ਦੀ ਗੱਲ ਕਰ। ਥੋੜੇ ਦਿਨਾਂ ਬਾਅਦ ਉਹਦੇ ਬੱਚਾ ਹੋਇਆ ਤਾਂ ਮੈਨੂੰ ਪੱਤਰਕਾਰ ਕਹਿੰਦੇ ਬਈ ਜੀ ਉਹਨਾਂ ਦੇ ਬੱਚਾ ਹੋਇਆ, ਤੁਹਾਡਾ ਕੀ ਕਹਿਣਾ? ਮੈਂ ਕਿਹਾ ਜੀ ਉਹਨਾਂ ਨੇ ਐਲਾਨ ਕੀਤਾ ਸੀ ਕਿ ਬੱਚਾ ਹੋਣਾ ਤੇ ਅੱਜ ਬੱਚਾ ਹੋਇਆ, ਮੈਂ ਉਹਨਾਂ ਨੂੰ ਵਧਾਈ ਦਿੰਦਾ। ਪਰ 2 ਸਾਲ 'ਚ ਪਹਿਲੇ ਹੀ ਐਲਾਨ ਹੈ ਜਿਹੜਾ ਉਹਨਾਂ ਦਾ ਪੂਰਾ ਹੋਇਆ, ਹੋਰ ਤਾਂ ਕੁਝ ਕੀਤਾ ਨਹੀਂ। ਤੁਸੀਂ ਤਾਂ ਮੈਨੂੰ ਦੱਸੋ, ਕਿਸੇ ਪੰਚਾਇਤ ਦੇ ਹੱਥ ਤੇ 5 ਰੁਪਏ ਨਹੀਂ ਰੱਖੇ, ਕਿਸੇ ਕਾਰਪੋਰੇਸ਼ਨ ਨੂੰ ਪੈਸੇ ਨਹੀਂ ਦਿੱਤੇ। ਔਰ ਬਾਹਰ ਕਿਸ ਤਰ੍ਹਾਂ ਕੂੜਾ ਪਿਆ ਜਲੰਧਰ ਦੇ ਵਿੱਚ। ਨਸ਼ਿਆਂ ਦੀ ਇੰਨੀ ਭਰਮਾਰ ਹੋ ਗਈ ਹੈ। ਇਹ ਕਹਿੰਦੇ ਸੀ ਅਸੀਂ ਇਨਕਲਾਬੀ ਹੈ, ਨਸ਼ਾ ਖਤਮ ਕਰ ਦਾਂਗੇ। ਇੱਥੇ ਜਲੰਧਰ ਦੇ ਵਿੱਚ ਸਭ ਤੋਂ ਬੜਾ ਇਸ਼ੂ ਹੀ ਨਸ਼ਿਆਂ ਦਾ ਹੈ। ਮਾਵਾਂ ਭੈਣਾਂ ਬੱਚੇ ਨੌਜਵਾਨ ਮੁੰਡੇ ਮੇਰੇ ਸਾਹਮਣੇ ਖੜੇ ਹੋ ਜਾਂਦੇ ਜੀ ਸਾਡਾ ਨਸ਼ਾ ਖਤਮ ਕਰੋ। ਇਸ ਤਰੀਕੇ ਦੇ ਨਾਲ ਇੱਥੇ ਇਹਨਾਂ ਦੇ ਆਪਣੇ ਲੀਡਰ ਨਸ਼ਾ ਵੇਚ ਬਕਵਾ ਰਹੇ ਹੈ, ਜਿਹਦੇ ਕਰਕੇ ਇੱਥੇ ਅਰਾਜਕਤਾ ਫੈਲੀ ਹੋਈ ਹੈ। ਲੁੱਟਾਂ ਖੋਹਾਂ ਹੋ ਰਹੀਆਂ ਇੱਥੇ, ਦੜਾ ਸੱਟਾ ਚੱਲਦਾ ਇੱਥੇ, ਲਾਟਰੀ ਦਾ ਸਿਸਟਮ ਚੱਲਦਾ। ਜਿੰਨੀਆਂ ਕੁਰੀਤੀਆਂ ਸਮਾਜ ਦੇ ਵਿੱਚ ਹੋ ਸਕਦੀਆਂ ਉਸ ਤੋਂ ਵੀ ਜ਼ਿਆਦਾ ਇੱਥੇ ਜਲੰਧਰ ਦੇ ਵਿੱਚ ਇਹਨਾਂ ਦੇ ਆਪਣੇ ਲੀਡਰਾਂ ਵੱਲੋਂ ਫੈਲਾਈਆਂ ਜਾ ਰਹੀਆਂ, ਜਿਹਦੇ ਨਾਲ ਲੋਕ ਬੜੇ ਤੰਗ ਹੈ। ਤੇ ਇਸ ਕਰਕੇ ਕਿ ਤੁਸੀਂ ਕਹਿੰਦੇ ਹੋ ਕਿ ਆਮ ਆਦਮੀ ਨੇ ਕੀ ਕੀਤਾ, ਇਹਨਾਂ ਨੇ 2 ਸਾਲ ਦੇ ਵਿੱਚ ਨੁਕਸਾਨ ਕੀਤਾ ਪੰਜਾਬ ਦਾ। 80,000 ਕਰੋੜ ਕਰਜ਼ਾ ਲੈ ਲਿਆ, 1 ਰੁਪਈਆ ਥੱਲੇ ਕਿਤੇ ਲੱਗਿਆ ਵਾ ਨਹੀਂ ਲੱਗਦਾ। ਇਸ ਕਰਕੇ ਇਹਨਾਂ ਨੇ ਸਾਡੇ ਪੈਸੇ ਜਹਾਜ਼ਾਂ ਦੇ ਧੂਏ 'ਚ ਰੋਲਤੇ। ਇਹਨਾਂ ਨੇ ਆਮ ਆਦਮੀ ਪਾਰਟੀ ਦੀ ਮਸ਼ਹੂਰੀਆਂ ਕਰਨ ਵਾਸਤੇ ਸਾਡਾ ਪੈਸਾ ਖਤਮ ਕਰਤਾ। ਇਹ ਲੋਕ ਕਿਸੇ ਤਰ੍ਹਾਂ ਵੀ ਪੰਜਾਬ ਦੇ ਪ੍ਰਸ਼ਾਸਕ ਰਾਜੇ ਜਾਂ ਮੁੱਖ ਮੰਤਰੀ ਰਹਿਣ ਦੇ ਕਾਬਿਲ ਨਹੀਂ ਹੈ। ਜਿਹੜੇ ਕਹਿੰਦੇ ਸੀ ਖੜਾਂਗੇ ਨਾ ਤੇਰੇ ਛੱਡ ਕੇ ਮੈਦਾਨ ਭੱਜ ਗਏ, ਤੁਸੀਂ ਵੀ ਪਿਛਲੀ ਇੰਟਰਵਿਊ ਦੇ ਵਿੱਚ ਇੱਕ ਜ਼ਿਕਰ ਕੀਤਾ। ਤੋ ਕਿਹੜੇ ਬੰਦੇ ਸੀ ਜਿਹੜੇ ਮੈਦਾਨ ਛੱਡ ਕੇ ਭੱਜ ਗਏ? ਨਹੀਂ, ਉਹ ਤਾਂ ਕਿਸੇ ਨੇ ਇਹਦੇ ਬਾਰੇ ਪੁੱਛਿਆ ਸੀ, ਚੌਧਰੀ ਬਾਰੇ। ਜਾਂ ਸਾਡੇ ਅਸਲ ਦੇ ਵਿੱਚ 2-3 ਲੀਡਰ ਜ਼ਰੂਰ ਗਏ ਹੈ, ਵਰਕਰ ਕੋਈ ਨਹੀਂ ਖੜਾ। ਲੋਕ ਉੱਥੇ ਖੜੇ ਹੈ। ਕਹਿੰਦਾ ਉਹ ਮੌਸਮ ਵਾਂਗੂ ਬਦਲ ਗਏ, ਅਸੀਂ ਰੁੱਖਾਂ ਵਾਂਗੂ ਖੜੇ ਰਹੇ। ਲੋਕ ਉਸੇ ਤਰ੍ਹਾਂ ਖੜੇ ਹੈ ਰੁੱਖਾਂ ਵਾਂਗੂ। ਲੋਕ ਪਾਰਟੀ ਦੀ ਮਦਦ ਕਰ ਰਹੇ ਹੈ। ਕਿਸੇ ਲੋਕਾਂ ਨੇ ਸਾਬਤ ਕਰਤਾ ਕਿ ਅਸੀਂ ਤੁਹਾਨੂੰ ਲੀਡਰ ਬਣਾਉਂਦੇ ਹੋ, ਤੁਸੀਂ ਸਾਨੂੰ ਵੋਟਰ ਨਹੀਂ ਬਣਾਉਂਦੇ। ਤੇ ਲੋਕ ਨੇ ਇਹ ਵੀ ਸਾਬਤ ਕਰਤਾ ਕਿ ਜੇ ਤੁਸੀਂ ਬਦਲੋਗੇ ਤਾਂ ਅਸੀਂ ਨਹੀਂ ਬਦਲਦੇ, ਅਸੀਂ ਆਪਣੀ ਪਾਰਟੀ ਔਰ ਸਮਾਜ ਔਰ ਲੋਕਾਂ ਦੀ ਬਿਹਤਰੀ ਵਾਸਤੇ ਖੜੇ ਆ। ਜਿਵੇਂ ਪੰਜਾਬ ਦੇ ਮੌਸਮ ਬਦਲ ਰਹੇ ਨੇ, ਉਵੇਂ ਜ਼ਿਕਰੀ ਸਿਆਸਤਦਾਨ ਵੀ ਬਦਲ ਰਹੇ ਨੇ। ਤੁਹਾਡੇ ਅਜ਼ੀਜ਼ ਰਹੇ ਦਲਵੀਰ ਸਿੰਘ ਗੋਲਡੀ, ਉਹ ਵੀ ਆਮ ਆਦਮੀ ਪਾਰਟੀ ਚਲੇ ਗਏ। ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਦੇ ਵੱਲੋਂ ਕੱਲ ਇੱਕ ਕੰਪੇਨ ਕਰੀ ਜਾ ਰਹੀ ਸੀ, ਕਹਿ ਰਹੇ ਸੀ ਕਿ ਦੂਜੀਆਂ ਪਾਰਟੀਆਂ ਨੂੰ ਲੀਡਰ ਹੀ ਨਹੀਂ ਮਿਲ ਰਹੇ, ਉਹ ਸਾਡੇ ਤੋਂ ਮੰਗ ਰਹੇ ਨੇ ਲੀਡਰ। ਭਗਵੰਤ ਮਾਨ ਕਹਿ ਰਿਹਾ ਸੀ ਇਹ ਕਹਿੰਦੇ ਛੱਜ ਤਾਂ ਬੋਲੇ, ਛਾਨਣੀ ਵੀ ਬੋਲੇ। ਤੁਸੀਂ ਦੱਸੋ, ਇੱਥੇ ਬਾਈ ਇਲੈਕਸ਼ਨ ਆਈ, ਇਹਨਾਂ ਨੂੰ ਬੰਦਾ ਨਹੀਂ ਮਿਲਿਆ, ਇਹਨਾਂ ਨੇ ਕਾਂਗਰਸ 'ਚੋਂ ਰਿੰਕੂ ਲਿਆ। ਉਸ ਤੋਂ ਬਾਅਦ ਹੁਣ ਫੇਰ ਰਿੰਕੂ ਇਹਨਾਂ ਨੂੰ ਛੱਡ ਕੇ ਚਲੇ ਗਿਆ, ਫੇਰ ਬੰਦਾ ਨਹੀਂ ਮਿਲਿਆ, ਇਹਨਾਂ ਨੇ ਅਕਾਲੀਆਂ 'ਚੋਂ ਟੀਨੂ ਲਿਆ। ਆ ਹੁਸ਼ਿਆਰਪੁਰ ਦੇ ਵਿੱਚ ਇਹ ਚੱਬੇਵਾਲ ਨੂੰ ਕਾਂਗਰਸ 'ਚੋਂ ਲਿਆ ਕੇ ਖੜਾ ਕੀਤਾ ਹੈ।
ਫਤਿਹਗੜ੍ਹ ਸਾਹਿਬ ਦੇ ਵਿੱਚ ਕਾਂਗਰਸ ਚੋਂ ਜੀਪੀ ਨੂੰ ਜਾ ਕੇ ਖੜਾ ਕੀਤਾ ਹੈ। ਮੈਂ ਪੁੱਛਣਾ ਚਾਹੁੰਦਾ ਹਾਂ ਕਿ ਬੰਦੇ ਤਾਂ ਤੁਹਾਨੂੰ ਨਹੀਂ ਮਿਲ ਰਹੇ, ਪਰ ਮੈਂ ਇਹ ਵੀ ਪੁੱਛਣਾ ਚਾਹੁੰਦਾ ਕਿ ਜਿਹੜੇ ਇਨਕਲਾਬ ਦੇ ਨਾਅਰੇ ਥੱਲੇ ਨੌਜਵਾਨ ਆਏ ਸੀ ਤੁਹਾਡੇ ਕੋਲ, ਜਿਨ੍ਹਾਂ ਨੇ ਆਪਣੇ ਘਰ ਦਾ ਦਾਅ 'ਤੇ ਲਾਤੇ, ਜਿਨ੍ਹਾਂ ਨੇ ਆਪਣੀ ਸਾਰਾ ਕੁਝ ਦਾਅ 'ਤੇ ਲਾ ਕੇ ਪਾਰਟੀ ਨੂੰ ਇਹ ਸਮਝ ਕੇ ਤਗੜਾ ਕੀਤਾ ਕਿ ਤੁਸੀਂ ਇਨਕਲਾਬੀ ਹੋ, ਉਹਨਾਂ ਨੂੰ ਕਿਉਂ ਨਹੀਂ ਟਿਕਟ? ਕਿਉਂ ਨੌਜਵਾਨਾਂ ਨੂੰ ਤੁਸੀਂ ਬਰਗਲਾ ਕੇ ਪਿੱਛੇ ਤਾਂ ਲਾਇਆ, ਲੇਕਿਨ ਟਿਕਟਾਂ ਨਹੀਂ? ਟਿਕਟਾਂ ਤੁਸੀਂ ਫੇਰ ਬਾਹਰ ਤੋਂ ਲਿਆ ਕੇ ਦਿੰਦੇ ਹੋ। ਤੁਸੀਂ ਪਹਿਲਾਂ ਕਹਿੰਦੇ ਸੀ ਅਸੀਂ ਤਾਂ ਫੜੀ ਵਾਲੇ ਨੂੰ ਵੀ ਐਮਐਲਏ ਮੰਤਰੀ ਬਣਾ ਦਿੰਦੇ, ਹੁਣ ਕਿਉਂ ਨਹੀਂ ਦਿੱਤੀ ਉਹਨਾਂ ਨੂੰ ਟਿਕਟਾਂ ਜਿਹੜੇ ਤੁਹਾਡੇ ਪਿੱਛੇ ਲੱਗੇ ਹੋਏ ਸੀ? ਇਹਨਾਂ ਦੀਆਂ ਇਹ ਕਹਿੰਦੇ ਸੀ ਅਸੀਂ ਕਿਸੇ ਨਾਲ ਅਲਾਇੰਸ ਨਹੀਂ ਕਰਦੇ, ਹੁਣ ਕਾਂਗਰਸ ਨਾਲ ਵੀ ਕੀਤਾ ਹੋਇਆ, ਇਹ ਇੰਡੀਆ ਅਲਾਇੰਸ ਵਿੱਚ ਵੀ ਹੈਗੇ। ਇਹ ਕਹਿੰਦੇ ਸੀ ਅਸੀਂ ਬਾਹਰੋਂ ਬੰਦਾ ਨਹੀਂ ਲਿਆਉਂਦੇ, ਇਹ ਕਹਿੰਦੇ ਸੀ ਅਸੀਂ ਵੀਆਈਪੀ ਕਲਚਰ ਖਤਮ ਕਰ ਦਾਂਗੇ, ਇਹ ਕਹਿੰਦੇ ਜੀ ਅਸੀਂ ਕਰਪਸ਼ਨ ਨਹੀਂ ਕਰਾਂਗੇ। ਇੱਥੇ ਦੁਨੀਆ ਭਰ ਦੀ ਕਰਪਸ਼ਨ ਹੋ ਰਹੀ, ਦੁਨੀਆ ਭਰ ਦੇ ਨਸ਼ੇ ਵਿਕ ਰਹੇ। ਕਿਹੜੀ ਆਈਡੀਓਲੋਜੀ ਪਰ ਭਗਵੰਤ ਮਾਨ ਖੜਾ ਹੈ? ਕਰ ਕਿਆ ਰਿਹਾ ਹੈ? ਮੈਂ ਪਹਿਲਾਂ ਕਿਹਾ ਸੀ ਸ਼ਰਾਬੀ ਨੂੰ ਤਾਂ ਕੋਈ ਨਿਆਣਾ ਨਹੀਂ ਫੜਾਉਂਦਾ, ਆਪਾਂ ਪੰਜਾਬ ਸਾਂਭੀ ਜਾਂਦੇ ਹਾਂ। ਤੇ ਅੱਜ ਪੰਜਾਬ ਦਾ ਇੰਨਾ ਬੜਾ ਨੁਕਸਾਨ ਹੋ ਗਿਆ, ਪਿਛਲੇ 2 ਸਾਲ ਕਾਲੇ ਅੱਖਰਾਂ 'ਚ ਲਿਖਣ ਵਾਲੇ ਸਾਲ ਬਣ ਗਏ ਆ। ਤੇ ਜੇ ਇਹ ਹੋਰ ਥੋੜੀ ਦੇਰ ਰਹਿ ਗਏ ਤਾਂ ਇਹ ਪੰਜਾਬ ਨੂੰ ਬਿਲਕੁਲ ਮਲੀਆ ਮੇਟ ਕਰ ਦੇਣਗੇ। ਮੈਂ ਇਹ ਦੱਸ ਰਿਹਾ ਤੁਹਾਨੂੰ ਕਿ ਆਹ 4 ਤਰੀਕ ਲੰਘਣੀ ਹੈ ਜੀ, 2 ਮਹੀਨੇ ਦੇ ਵਿੱਚ ਇਹ ਜਿਹੜੀ ਸਰਕਾਰ ਹੈ ਚਲਦੀ ਹੋ ਜਾਣੀ ਹੈ, ਗਿਰ ਜਾਣੀ ਹੈ। ਪੰਜਾਬ ਦੇ ਪੁੱਤਾਂ ਦੇ ਉੱਪਰ ਐਨਐਸਏ ਲੱਗ ਗਈ, ਪੰਜਾਬ ਦੇ ਪੁੱਤਾਂ ਨੂੰ ਡਿਬਰੂਗੜ੍ਹ ਦੇ ਵਿੱਚ ਭੇਜ ਦਿੱਤਾ ਗਿਆ, ਜੇਲ੍ਹਾਂ ਭਰ ਦਿੱਤੀਆਂ ਗਈਆਂ ਲਗਾਤਾਰ। ਮਾਹੌਲ ਫਿਰ ਉਹੀ 84 ਤੋਂ ਲੈ ਕੇ 95 ਤੱਕ ਦਾ ਜੋ ਦੌਰ ਪੰਜਾਬ ਨੇ ਦੇਖਿਆ ਉਹ ਸਾਹਮਣੇ ਹੂ ਖੜਾ ਕਰ ਦਿੱਤਾ। ਉਸ ਮਾਹੌਲ ਦੇ ਵਿੱਚੋਂ ਕਿਵੇਂ ਗੁਜ਼ਰੇ ਪੰਜਾਬ ਦੇ ਲੋਕ? ਸੱਚੀ ਮੁੱਚੀ ਇਹਨਾਂ ਨੂੰ ਸੱਚੇ ਸਮਝ ਕੇ ਗੱਲਾਂ ਵਿੱਚ ਆ ਗਏ। ਇਹਨਾਂ ਨੇ ਲੋਕਾਂ ਨੂੰ ਬੜਾ ਭਾਰੀ ਧੋਖਾ ਦਿੱਤਾ ਹੈ। ਕਿਸਾਨੀ ਨੂੰ ਇਹ ਕਹਿੰਦਾ ਜੀ ਮੈਂ ਕਿਸਾਨ ਦਾ ਪੁੱਤ ਹੈ, ਤੁਸੀਂ ਮੈਨੂੰ ਜਿਤਾਓ। ਜਿੰਨਾ ਕਿਸਾਨੀ ਦਾ ਨੁਕਸਾਨ ਭਗਵੰਤ ਮਾਨ ਨੇ ਕੀਤਾ ਕਦੇ ਕਿਸੇ ਨੇ ਨਹੀਂ ਕੀਤਾ। 12,000 ਮੁਆਵਜ਼ਾ ਹੁੰਦਾ ਸੀ, ਮੈਂ 2-3 ਮਹੀਨੇ ਮੁੱਖ ਮੰਤਰੀ ਰਿਹਾ, 17,000 ਕਰਕੇ 17,000 ਦਾ ਜਿੰਨਾ ਨਰਮਾ ਮਾਲ ਵਿੱਚ ਖਰਾਬ ਹੋਇਆ ਸੀ ਸਭ ਨੂੰ ਮੁਆਵਜ਼ਾ 17,000 ਪਲੱਸ 10% ਉਹਨਾਂ ਦੇ ਚੋਗਿਆਂ ਨੂੰ ਲੇਬਰ ਨੂੰ ਵੀ ਦਿੱਤਾ। ਤੇ ਇਸ ਬੰਦੇ ਨੇ ਕਿਹਾ ਸੀ ਮੈਂ ਮੁਰਗੀਆਂ ਦੇ ਵੀ ਦੇਵਾਂਗਾ, ਆਂਡਿਆਂ ਦੇ ਵੀ ਦੇਵਾਂਗਾ। 5 ਰੁਪਏ ਕਿਸੇ ਦੇ ਹੱਥ ਤੇ ਮੁਆਵਜ਼ਾ ਨਹੀਂ ਰੱਖਿਆ। ਮੁਆਵਜ਼ਾ 17,000 ਤੋਂ ਘਟਾ ਕੇ 6700 ਕਰਤਾ। ਕਿਸਾਨਾਂ ਦੀ ਉਹ ਕਟਾਈ ਕੀਤੀ ਹੈ ਇਹਨੇ। ਹਰਿਆਣੇ 'ਚੋਂ ਆ ਕੇ ਇੱਧਰ ਗੋਲੀਆਂ ਚਲਾਈਆਂ, ਸਾਡੇ ਕਿਸਾਨ ਮਾਰਿਆ ਗਿਆ, ਸਾਡੇ ਉੱਥੇ ਨੌਜਵਾਨ ਔਰ ਕਿਸਾਨ ਫੱਟੜ ਹੋਏ, ਕਿਸੇ ਤੇ ਇਹਨੇ ਕੋਈ ਕਾਰਵਾਈ ਨਹੀਂ ਕੀਤੀ। ਸਿੱਖੀ ਦੇ ਖਿਲਾਫ ਇਹ ਕਹਿੰਦਾ ਸੀ ਮੈਂ ਸਿੱਖ ਹਾਂ। ਇਹਨੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਗ੍ਰੰਥੀ ਦੱਸਿਆ। ਇਹਨੇ ਐਸਜੀਪੀਸੀ ਦਾ ਐਕਟ ਅਮੈਂਡ ਕੀਤਾ ਜਿਹੜਾ ਅੱਜ ਤੱਕ ਨਾ ਕਾਂਗਰਸ ਕਰ ਸਕੀ, ਨਾ ਬੀਜੇਪੀ ਕਰ ਸਕੀ, ਨਾ ਅੰਗਰੇਜ਼ ਕਰ ਸਕੇ। ਔਰ ਇਹ ਸੰਧੀ ਸੀ ਕਿ ਐਸਜੀਪੀਸੀ ਦਾ ਜਿਹੜਾ 1925 ਦਾ ਸਿੱਖ ਐਕਟ ਹੈ ਉਹਨੂੰ ਤੁਸੀਂ ਅਮੈਂਡ ਨਹੀਂ ਕਰ ਸਕਦੇ ਬਿਨਾਂ ਕੌਨਫੀਡੈਂਸ ਲਏ ਵੇ ਐਸਜੀਪੀਸੀ ਨੂੰ ਜਾਂ ਸਿੱਖ ਕੌਮ ਨੂੰ। ਇਸ ਨੇ ਲੋਕਾਂ ਦੇ ਨਾਲ ਗਰਦਾਰੀ ਕੀਤੀ, ਸਿੱਖਾਂ ਦੇ ਨਾਲ। ਸਿੱਖਾਂ ਦੇ ਕਾਨੂੰਨ ਨੂੰ ਇਹਨੇ ਅਮੈਂਡ ਕੀਤਾ। ਅਜਿਹੇ ਬੰਦੇ ਨੂੰ ਕਿਆ ਰਗੜ ਕੇ ਫੋੜੇ ਪਰ ਲਾਣਾ? ਕਿੱਧਰ ਦਾ ਇਹ ਸਿੱਖ ਹੈ, ਕਿੱਧਰ ਦਾ ਇਹ ਕਿਸਾਨ ਹੈ? ਇਹ ਦੁਸ਼ਮਣ ਹੈ ਇਹਨਾਂ ਜਮਾਤਾਂ ਦਾ। ਇਸ ਬੰਦੇ ਦਾ ਕਿਆ ਦੀਨ ਧਨ ਮੈਨੂੰ ਨਹੀਂ ਪਤਾ, ਲੇਕਿਨ ਇਹ ਸਿੱਖ ਨਹੀਂ ਹੈ, ਇਹ ਕਿਸਾਨ ਨਹੀਂ ਹੈ, ਇਹ ਪੰਜਾਬ ਵਿਰੋਧੀ ਬੰਦਾ ਹੈ। ਤੁਸੀਂ ਕਹਿ ਰਹੇ ਹੋ ਕਿ ਸਿੱਖ ਨਹੀਂ, ਕਿਸਾਨ ਨਹੀਂ, ਪਰ ਮੁੱਖ ਮੰਤਰੀ ਸਾਹਿਬ ਤਾਂ ਇਹ ਕਹਿੰਦੇ ਕਿ ਅਸੀਂ ਰਾਤ ਨੂੰ 2-2 ਵਜੇ ਤੱਕ ਮੀਟਿੰਗਾਂ ਕਰਵਾਉਂਦੇ ਰਹੇ ਹਾਂ ਕਿਸਾਨਾਂ ਦੀਆਂ। ਅੱਜ ਤੱਕ ਕਿਹੜਾ ਮੁੱਖ ਮੰਤਰੀ ਜਿਹੜਾ ਰਾਤ ਨੂੰ 2-2 ਵਜੇ ਤੱਕ ਉੱਠਦਾ ਰਿਹਾ? ਹਾਲਾਂਕਿ ਅਸੀਂ ਤੁਹਾਨੂੰ ਦੇਖਦੇ ਰਹੇ ਹਾਂ, ਤੁਸੀਂ ਚੱਲਦੇ ਫਿਰਦੇ ਰਹੇ ਹੋਗੇ। ਉਹ ਕਹਿੰਦਾ ਜੀ ਮੈਂ ਵਕੀਲ ਬਣਿਆ, ਇਹੀ ਕਹਿੰਦਾ ਕਿਸਾਨਾਂ ਦਾ। ਇਹੋ ਜਿਹੇ ਮਾੜੇ ਵਕੀਲ ਤੇ ਕਿਆ ਕਰਾਉਣਾ ਹੈ ਜਿਹੜਾ ਸਾਰੇ ਕੇਸ ਹਾਰ ਜਾਵੇ? ਉਹ ਇਹੋ ਜਿਹੇ ਵਕੀਲ ਨੂੰ ਕਰਨਾ ਚਾਹੀਦਾ। ਅਜਿਹੇ ਮੀਡੀਏਟਰ, ਇਹੋ ਜਿਹੇ ਲੀਡਰ ਤੋਂ ਕਿਆ ਕਰਾਉਣਾ ਜਿਹੜਾ ਆਪਣੇ ਬੰਦਿਆਂ ਪਰ ਤਾਂ ਚਲਵਾਵੇ ਗੋਲੀਆਂ, ਉਹਨਾਂ ਨੂੰ ਕਰੇ ਫੱਟੜ, ਉਹਨਾਂ ਪਰ ਅਥਰੂ ਗੈਸ ਚੱਲੇ ਤੇ ਦੂਜਿਆਂ ਤੇ ਕੋਈ ਕਾਰਵਾਈ ਨਾ ਬਾਈ ਨਾ ਕਰੇ। ਜਿਹੜਾ ਜਲੰਧਰ ਸੀਟ ਆ ਇਸ ਨੂੰ ਕਾਫੀ ਹੌਟ ਸੀਟ ਮੰਨਿਆ ਗਿਆ। ਜਦੋਂ ਬਾਈ ਇਲੈਕਸ਼ਨ ਹੋਈ ਉਦੋਂ ਚੌਧਰੀ ਪਰਿਵਾਰ ਤੁਹਾਡੇ ਨਾਲ ਹਿੱਕ ਠੋਕ ਕੇ ਖੜਾ ਸੀ, ਚੌਧਰੀ ਪਰਿਵਾਰ ਨੂੰ ਟਿਕਟ ਦਿੱਤੀ ਗਈ। ਇਸ ਵਾਰ ਜਿਹੜਾ ਕਿ ਉਹ ਵੀ ਬਦਲ ਚੁੱਕੇ ਨੇ। ਇਹ ਚੌਧਰੀ ਪਰਿਵਾਰ ਦੇ ਨਾਲ ਮੈਂ ਖੜਾ ਸੀ ਹਿੱਕ ਠੋਕ ਕੇ ਜਦੋਂ ਉਹਨਾਂ ਨੂੰ ਟਿਕਟ ਮਿਲੀ। ਮੌਕੇ ਦੀ ਸਰਕਾਰ ਨੂੰ ਕਿਵੇਂ ਦੇਖਦੇ ਹੋ? ਜਿਹੜੇ ਵੱਡੇ ਵਾਅਦੇ ਗਰੰਟੀਆਂ ਦੇ ਕੇ ਸਰਕਾਰ ਆਈ, ਉਹ ਗਰੰਟੀਆਂ ਦੇ ਵਿੱਚੋਂ ਕਿੰਨੀਆਂ ਗਰੰਟੀਆਂ ਪੂਰੀਆਂ ਹੋਈਆਂ? ਕਿਉਂਕਿ ਤੁਸੀਂ ਇੱਕ ਚੋਣ ਕੰਪੇਨ ਕਰ ਰਹੇ ਹੋ, ਲੋਕਾਂ ਦੇ ਵਿੱਚ ਵਿਚਰਦੇ ਹੋ। 26 ਜਨਵਰੀ ਦਾ ਤੇ 15 ਅਗਸਤ ਦਾ ਇੱਕ ਐਸਾ ਦਿਨ ਹੁੰਦਾ ਸੰਵਿਧਾਨ ਦਾ ਜਦੋਂ ਮੁੱਖ ਮੰਤਰੀ ਸਟੇਜ ਤੇ ਖੜ ਕੇ ਆਪਣੀਆਂ ਸਰਕਾਰ ਦੀਆਂ ਉਪਲਬਧੀਆਂ ਗਿਣਾਉਂਦਾ ਹੈ। ਪਰ ਮੁੱਖ ਮੰਤਰੀ ਕੋਲ ਕੋਈ ਸਰਕਾਰ ਦੀ ਉਪਲਬਧੀ ਗਿਣਾਉਣ ਨੂੰ ਹੈ ਹੀ ਨਹੀਂ ਸੀ, ਉਹ ਆਪਣੀ ਉਪਲਬਧੀ ਗਿਣਾਉਣ ਲੱਗ ਗਿਆ।
ਕਹਿੰਦਾ ਜੀ ਮੇਰੇ ਖੁਸ਼ੀ ਆਉਣ ਵਾਲੀ ਹੈ। ਉਹ ਯਾਰ ਤੂੰ ਸਰਕਾਰ ਦੀ ਗੱਲ ਕਰ। ਥੋੜੇ ਦਿਨਾਂ ਬਾਅਦ ਉਹਦੇ ਬੱਚਾ ਹੋਇਆ ਤਾਂ ਮੈਨੂੰ ਪੱਤਰਕਾਰ ਕਹਿੰਦੇ ਬਈ ਜੀ ਉਹਨਾਂ ਦੇ ਬੱਚਾ ਹੋਇਆ, ਤੁਹਾਡਾ ਕੀ ਕਹਿਣਾ? ਮੈਂ ਕਿਹਾ ਜੀ ਉਹਨਾਂ ਨੇ ਐਲਾਨ ਕੀਤਾ ਸੀ ਕਿ ਬੱਚਾ ਹੋਣਾ ਹੈ ਤੇ ਅੱਜ ਬੱਚਾ ਹੋਇਆ। ਮੈਂ ਉਹਨਾਂ ਨੂੰ ਵਧਾਈ ਦਿੰਦਾ, ਪਰ 2 ਸਾਲ ਤੋਂ ਪਹਿਲੇ ਹੀ ਐਲਾਨ ਹੈ ਜਿਹੜਾ ਉਹਨਾਂ ਦਾ ਪੂਰਾ ਹੋਇਆ, ਹੋਰ ਤਾਂ ਕੁਝ ਕੀਤਾ ਨਹੀਂ। ਕਿ ਤੁਸੀਂ ਕਹਿੰਦੇ ਹੋ ਕਿ ਆਮ ਆਦਮੀ ਨੇ ਕੀ ਕੀਤਾ? ਇਹਨਾਂ ਨੇ 2 ਸਾਲ ਦੇ ਵਿੱਚ ਨੁਕਸਾਨ ਕੀਤਾ ਪੰਜਾਬ ਦਾ। 80,000 ਕਰੋੜ ਕਰਜ਼ਾ ਲੈ ਲਿਆ, 1 ਰੁਪਈਆ ਥੱਲੇ ਕਿਤੇ ਲੱਗਿਆ ਵਾ ਨਹੀਂ ਲੱਗਦਾ। ਇਸ ਕਰਕੇ ਇਹਨਾਂ ਨੇ ਸਾਡੇ ਪੈਸੇ ਜਹਾਜ਼ਾਂ ਦੇ ਧੂਏ 'ਚ ਰੋਲਤੇ। ਇਹਨਾਂ ਨੇ ਆਮ ਆਦਮੀ ਪਾਰਟੀ ਦੀ ਮਸ਼ਹੂਰੀਆਂ ਕਰਨ ਵਾਸਤੇ ਸਾਡਾ ਪੈਸਾ ਖਤਮ ਕਰਤਾ। ਇਹ ਲੋਕ ਕਿਸੇ ਤਰ੍ਹਾਂ ਵੀ ਪੰਜਾਬ ਦੇ ਪ੍ਰਸ਼ਾਸਕ ਰਾਜੇ ਜਾਂ ਮੁੱਖ ਮੰਤਰੀ ਰਹਿਣ ਦੇ ਕਾਬਿਲ ਨਹੀਂ ਹੈ। ਜਿਹੜੇ ਕਹਿੰਦੇ ਸੀ ਖੜਾਂਗੇ ਨਾ ਤੇਰੇ ਛੱਡ ਕੇ ਮੈਦਾਨ ਭੱਜ ਗਏ, ਤੁਸੀਂ ਵੀ ਪਿਛਲੀ ਇੰਟਰਵਿਊ ਦੇ ਵਿੱਚ ਇੱਕ ਜ਼ਿਕਰ ਕੀਤਾ, ਉਹ ਕਿਹੜੇ ਬੰਦੇ ਸੀ ਜਿਹੜੇ ਮੈਦਾਨ ਛੱਡ ਕੇ ਭੱਜ ਗਏ? ਮੌਸਮ ਵਾਂਗੂ ਬਦਲ ਗਏ, ਅਸੀਂ ਰੁੱਖਾਂ ਵਾਂਗੂ ਖੜੇ ਰਹੇ। ਲੋਕ ਉਸੇ ਤਰ੍ਹਾਂ ਖੜੇ ਆ ਰੁੱਖਾਂ ਵਾਂਗੂ। ਲੋਕ ਪਾਰਟੀ ਦੀ ਮਦਦ ਕਰ ਰਹੇ ਆ। ਜਿਵੇਂ ਪੰਜਾਬ ਦੇ ਮੌਸਮ ਬਦਲ ਰਹੇ ਨੇ, ਉਵੇਂ ਜ਼ਿਕਰੀ ਸਿਆਸਤਦਾਨ ਵੀ ਬਦਲ ਰਹੇ ਨੇ। ਤੁਹਾਡੇ ਅਜ਼ੀਜ਼ ਰਹੇ ਦਲਵੀਰ ਸਿੰਘ ਗੋਲਡੀ, ਉਹ ਵੀ ਆਮ ਆਦਮੀ ਪਾਰਟੀ 'ਚ ਚਲੇ ਗਏ। ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਦੇ ਵੱਲੋਂ ਕੱਲ ਇੱਕ ਕੰਪੇਨ ਕਰੀ ਜਾ ਰਹੀ ਸੀ, ਕਹਿ ਰਹੇ ਸੀ ਕਿ ਦੂਜੀਆਂ ਪਾਰਟੀਆਂ ਨੂੰ ਲੀਡਰ ਹੀ ਨਹੀਂ ਮਿਲ ਰਹੇ, ਉਹ ਸਾਡੇ ਤੋਂ ਮੰਗ ਰਹੇ ਨੇ ਲੀਡਰ। ਕਹਿੰਦੇ ਛੱਜ ਤਾਂ ਬੋਲੇ, ਛਾਨਣੀ ਵੀ ਬੋਲੇ। ਤੁਸੀਂ ਦੱਸੋ, ਇੱਥੇ ਬਾਈ ਇਲੈਕਸ਼ਨ ਆਈ, ਇਹਨਾਂ ਨੂੰ ਬੰਦਾ ਨਹੀਂ ਮਿਲਿਆ, ਇਹਨਾਂ ਨੇ ਕਾਂਗਰਸ ਚੋਂ ਰਿੰਕੂ ਲਿਆ। ਉਸ ਤੋਂ ਬਾਅਦ ਹੁਣ ਫੇਰ ਰਿੰਕੂ ਇਹਨਾਂ ਨੂੰ ਛੱਡ ਕੇ ਚਲੇ ਗਿਆ, ਫੇਰ ਬੰਦਾ ਨਹੀਂ ਮਿਲਿਆ, ਇਹਨਾਂ ਨੇ ਅਕਾਲੀਆਂ ਚੋਂ ਲਿਆ। ਮੈਂ ਪਹਿਲਾਂ ਕਿਹਾ ਸੀ ਸ਼ਰਾਬੀ ਨੂੰ ਤਾਂ ਕੋਈ ਨਿਆਣਾ ਨਹੀਂ ਫੜਾਉਂਦਾ, ਆਪਾਂ ਪੰਜਾਬ ਸਾਂਭੀ ਜਾਂਦੇ ਆ। ਤੇ ਅੱਜ ਪੰਜਾਬ ਦਾ ਇੰਨਾ ਬੜਾ ਨੁਕਸਾਨ ਹੋ ਗਿਆ। ਪਿਛਲੇ 2 ਸਾਲ ਕਾਲੇ ਅੱਖਰਾਂ 'ਚ ਲਿਖਣ ਵਾਲੇ ਸਾਲ ਬਣ ਗਏ ਆ। ਤੇ ਜੇ ਇਹ ਹੋਰ ਥੋੜੀ ਦੇਰ ਰਹਿ ਗਏ ਤਾਂ ਇਹ ਪੰਜਾਬ ਨੂੰ ਬਿਲਕੁਲ ਮਲੀਆ ਮੀਟ ਕਰ ਦੇਣਗੇ। ਇਹਨਾਂ ਨੇ ਲੋਕਾਂ ਨੂੰ ਬੜਾ ਭਾਰੀ ਧੋਖਾ ਦਿੱਤਾ ਹੈ। ਕਿਸਾਨੀ ਨੂੰ ਇਹ ਕਹਿੰਦਾ ਜੀ ਮੈਂ ਕਿਸਾਨ ਦਾ ਪੁੱਤ, ਤੁਸੀਂ ਮੈਨੂੰ ਜਿਤਾਓ। ਜਿੰਨਾ ਕਿਸਾਨੀ ਦਾ ਨੁਕਸਾਨ ਭਗਵੰਤ ਮਾਨ ਨੇ ਕੀਤਾ, ਕਦੇ ਕਿਸੇ ਨੇ ਨਹੀਂ ਕੀਤਾ। ਤੇ ਇਸ ਬੰਦੇ ਨੇ ਕਿਹਾ ਸੀ ਮੈਂ ਮੁਰਗੀਆਂ ਦੇ ਵੀ ਦੇਵਾਂਗਾ, ਆਂਡਿਆਂ ਦੇ ਵੀ ਦੇਵਾਂਗਾ। 5 ਰੁਪਏ ਕਿਸੇ ਦੇ ਹੱਥ ਦੇ ਮੁਆਵਜ਼ਾ ਨਹੀਂ ਰੱਖਿਆ। ਮੁਆਵਜ਼ਾ 17,000 ਤੋਂ ਘਟਾ ਕੇ 6700 ਕਰਤਾ। ਸਿੱਖੀ ਦੇ ਖਿਲਾਫ ਇਹ ਕਹਿੰਦਾ ਸੀ ਮੈਂ ਸਿੱਖ ਹਾਂ। ਇਹਨੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਗ੍ਰੰਥੀ ਦੱਸਿਆ। ਸਿੱਖਾਂ ਦੇ ਕਾਨੂੰਨ ਨੂੰ ਇਹਨੇ ਅਮੈਂਡ ਕੀਤਾ। ਅਜਿਹੇ ਬੰਦੇ ਨੂੰ ਕਿਆ ਰਗੜ ਕੇ ਫੋੜੇ ਪਰ ਲਾਣਾ? ਕਿੱਧਰ ਦਾ ਇਹ ਸਿੱਖ ਹੈ? ਸਿਰ ਤੇ ਤਾਜ ਵੇਖਣ ਨੂੰ ਜਵਾਨਾ ਰੁਕ ਗਿਆ ਏ, ਫਿਰ ਉਹੀ ਪਰਵਾਜ਼ ਵੇਖਣ ਨੂੰ। ਤਾਂ ਵਾਕਈ ਜਿਹੜਾ ਕਿ ਜਵਾਨਾ ਇੱਕ ਸਮੇਂ ਦੇ ਲਈ ਰੁਕ ਗਿਆ ਸੀ ਕਿ ਸਰਦਾਰ ਚਰਨਜੀਤ ਸਿੰਘ ਚੰਨੀ ਜਿਹੜੇ ਕਿ ਸਾਬਕਾ ਮੁੱਖ ਮੰਤਰੀ ਨੇ, ਫਿਰ ਕਦੋਂ ਲੋਕਾਂ ਦੇ ਵਿੱਚ ਵਿਚਰਨਗੇ, ਕਦੋਂ ਜਿਹੜਾ ਕਿ ਸਾਡੇ ਮੁੱਦਿਆਂ ਦੀ ਗੱਲ ਕਰਨਗੇ। ਤਾਂ ਸਾਡੇ ਨਾਲ ਅੱਜ ਸਾਬਕਾ CM ਮੌਜੂਦ ਨੇ। ਚੰਨੀ ਸਾਹਿਬ ਬਹੁਤ ਸਵਾਗਤ ਆ। ਵਾਹਿਗੁਰੂ ਜੀ ਕਾ ਖਾਲਸਾ। ਧੰਨਵਾਦ। ਜਿਵੇਂ ਮੈਂ ਸ਼ੁਰੂਆਤ ਦੇ ਵਿੱਚ ਕਿਹਾ ਕਿ ਕਲੇਜੇ ਤੀਰ ਵੇਖਣ ਨੂੰ, ਸਿਰ ਤੇ ਤਾਜ ਵੇਖਣ ਨੂੰ ਜਵਾਨਾ ਰੁਕ ਗਿਆ ਏ, ਫਿਰ ਉਹੀ ਪਰਵਾਜ਼ ਵੇਖਣ ਨੂੰ। ਵਾਕਈ ਜਵਾਨਾ ਰੁਕ ਗਿਆ ਸੀ ਇੱਕ ਸਮੇਂ ਦੇ ਲਈ। ਪਰਮਾਤਮਾ ਦੀ ਮੌਜ ਹੁੰਦੀ ਹੈ, ਉਹ ਜਿੱਥੇ ਰੱਖਦਾ ਉੱਥੇ ਬੰਦੇ ਨੂੰ ਰਹਿਣਾ ਚਾਹੀਦਾ। ਤਾਂ ਇੱਕ ਵਾਰ ਜ਼ਰੂਰ ਹਾਰ ਦੇ ਕਾਰਨ ਔਰ ਕੰਮ ਨਹੀਂ ਸੀ ਲੋਕਾਂ ਵਾਸਤੇ, ਲੇਕਿਨ ਮੈਂ ਫਿਰ ਵੀ ਲੋਕਾਂ 'ਚ ਵਿਚਰਦਾ ਰਿਹਾ। ਤੇ ਅੱਜ ਫਿਰ ਮੌਕਾ ਲੋਕ ਔਰ ਪਰਮਾਤਮਾ ਵੱਲੋਂ ਦਿੱਤਾ ਜਾ ਰਿਹਾ। ਤੇ ਇਲੈਕਸ਼ਨ ਦਾ ਟਿਕਟ ਮਿਲਿਆ, ਜਲੰਧਰ ਵਿੱਚ ਆਇਆ। ਵੱਡਾ ਉਤਸ਼ਾਹ ਜਿਹੜਾ ਹੈ ਲੋਕਾਂ ਦਾ ਦੇਖਣ ਨੂੰ ਮਿਲ ਰਿਹਾ ਇੱਥੇ। ਤੇ ਲੋਕ ਆਪ ਉਮੜ ਕੇ ਮੀਟਿੰਗਾਂ ਕਰਾ ਰਹੇ। ਮੇਰੀ ਇਲੈਕਸ਼ਨ ਲੋਕ ਹੀ ਚਲਾ ਰਹੇ ਆ, ਮੈਂ ਨਹੀਂ ਚਲਾ ਰਿਹਾ। ਤੇ ਵੱਡੇ ਪੱਧਰ ਤੇ ਮੈਨੂੰ ਰੁਝਾਨ ਦਿਖ ਰਿਹਾ। ਚੰਨੀ ਸਾਹਿਬ, ਜਿਹੜਾ ਜਲੰਧਰ ਸੀਟ ਆ, ਇਸ ਨੂੰ ਕਾਫੀ ਹੌਟ ਸੀਟ ਮੰਨਿਆ ਗਿਆ। ਜਦੋਂ ਬਾਈ ਇਲੈਕਸ਼ਨ ਹੋਈ ਉਦੋਂ ਚੌਧਰੀ ਪਰਿਵਾਰ ਤੁਹਾਡੇ ਨਾਲ ਹਿੱਕ ਠੋਕ ਕੇ ਖੜਾ ਸੀ। ਚੌਧਰੀ ਪਰਿਵਾਰ ਨੂੰ ਟਿਕਟ ਦਿੱਤੀ ਗਈ। ਇਸ ਵਾਰ ਜਿਹੜਾ ਕਿ ਉਹ ਵੀ ਬਦਲ ਚੁੱਕੇ ਨੇ। ਨਹੀਂ, ਚੌਧਰੀ ਪਰਿਵਾਰ ਦੇ ਨਾਲ ਮੈਂ ਖੜਾ ਸੀ ਇੱਕ ਠੋਕ ਕੇ। ਜਦੋਂ ਉਹਨਾਂ ਨੂੰ ਟਿਕਟ ਮਿਲੀ ਤਾਂ ਉਹਨਾਂ ਨੇ ਮੈਨੂੰ ਕਿਹਾ ਸੀ ਕਿ ਅਸੀਂ ਤੁਹਾਡੇ ਘਰ ਆਉਣਾ ਹੈ ਤੁਹਾਨੂੰ ਕਹਿਣ ਵਾਸਤੇ। ਮੈਂ ਕਿਹਾ ਵੀ ਤੁਹਾਨੂੰ ਆਉਣ ਦੀ ਕੀ ਲੋੜ ਹੈ, ਤੁਹਾਨੂੰ ਪਾਰਟੀ ਨੇ ਟਿਕਟ ਦੇ ਦਿੱਤੀ, ਮੈਂ ਆ ਰਿਹਾ। ਤੇ ਮੈਂ ਇੱਥੇ ਆ ਕੇ ਉਹਨਾਂ ਦੀ ਪੂਰੀ ਮਦਦ ਕੀਤੀ। ਲੇਕਿਨ ਉਹ ਕਿਸੇ ਮੈਨੂੰ ਇਹ ਲੱਗਦਾ ਕਿ ਉਹ ਸਿਰਫ ਇੰਨਾ ਹੀ ਚਾਹੁੰਦੇ ਕਿ ਉਹਨਾਂ ਦੇ ਪਰਿਵਾਰ ਵਿੱਚ ਹੀ ਸਭ ਕੁਝ ਰਹੇ। ਉਹਨਾਂ ਦੇ ਪਰਿਵਾਰ 'ਚ ਇੱਕ MLA ਹੈਗਾ ਤੇ MP ਵੀ ਪਹਿਲਾਂ ਰਿਹਾ ਤੇ ਹੁਣ ਮਾਤਾ ਜੀ ਬਜ਼ੁਰਗ ਵੀ ਹੋ ਗਏ ਆ। ਸੋ ਜ਼ਰੂਰੀ ਨਹੀਂ ਸੀ ਕਿ ਉਹਨਾਂ ਨੂੰ ਟਿਕਟ ਮਿਲਦਾ। ਉਹਨਾਂ ਨੂੰ ਇਹ ਰੀਕਨਸਾਈਲ ਕਰਨਾ ਚਾਹੀਦਾ ਸੀ ਤੇ ਅੱਗੇ ਵਧਣਾ ਚਾਹੀਦਾ ਸੀ। ਚੰਨੀ ਸਾਹਿਬ, ਮੌਕੇ ਦੀ ਸਰਕਾਰ ਨੂੰ ਕਿਵੇਂ ਦੇਖਦੇ ਹੋ? ਜਿਹੜੇ ਵੱਡੇ ਵੱਡੇ ਵਾਅਦੇ ਗਰੰਟੀਆਂ ਦੇ ਕੇ ਸਰਕਾਰ ਆਈ, ਉਹ ਗਰੰਟੀਆਂ ਦੇ ਵਿੱਚੋਂ ਕਿੰਨੀਆਂ ਗਰੰਟੀਆਂ ਪੂਰੀਆਂ ਹੋਈਆਂ? ਕਿਉਂਕਿ ਤੁਸੀਂ ਇੱਕ ਚੋਣ ਕੰਪੇਨ ਕਰ ਰਹੇ ਹੋ, ਲੋਕਾਂ ਦੇ ਵਿੱਚ ਵਿਚਰਦੇ ਹੋ।
ਪਿਛਲੀ 26 ਜਨਵਰੀ ਨੂੰ ਮੈਂ ਦੇਖਿਆ ਸੀ ਕਿ 26 ਜਨਵਰੀ ਦਾ ਤੇ 15 ਅਗਸਤ ਦਾ ਇੱਕ ਐਸਾ ਦਿਨ ਹੁੰਦਾ ਸੰਵਿਧਾਨ ਦਾ ਜੀ ਜਦੋਂ ਮੁੱਖ ਮੰਤਰੀ ਸਟੇਜ ਤੇ ਖੜ ਕੇ ਆਪਣੀਆਂ ਸਰਕਾਰ ਦੀਆਂ ਉਪਲਬਧੀਆਂ ਗਿਣਾਉਂਦਾ ਹੈ। ਪਰ ਮੁੱਖ ਮੰਤਰੀ ਕੋਲ ਕੋਈ ਸਰਕਾਰ ਦੀ ਉਪਲਬਧੀ ਗਿਣਾਉਣ ਨੂੰ ਹੈ ਹੀ ਨਹੀਂ ਸੀ। ਉਹ ਆਪਣੀ ਉਪਲਬਧੀ ਗਿਣਾਉਣ ਲੱਗ ਗਿਆ। ਕਹਿੰਦਾ ਜੀ ਮੇਰੇ ਖੁਸ਼ੀ ਆਉਣ ਵਾਲੀ ਹੈ। ਉਹ ਯਾਰ ਤੂੰ ਸਰਕਾਰ ਦੀ ਗੱਲ ਕਰ। ਥੋੜੇ ਦਿਨਾਂ ਬਾਅਦ ਉਹਦੇ ਬੱਚਾ ਹੋਇਆ ਤਾਂ ਮੈਨੂੰ ਪੱਤਰਕਾਰ ਕਹਿੰਦੇ ਬਈ ਜੀ ਉਹਨਾਂ ਦੇ ਬੱਚਾ ਹੋਇਆ, ਤੁਹਾਡਾ ਕੀ ਕਹਿਣਾ? ਮੈਂ ਕਿਹਾ ਜੀ ਉਹਨਾਂ ਨੇ ਐਲਾਨ ਕੀਤਾ ਸੀ ਕਿ ਬੱਚਾ ਹੋਣਾ ਤੇ ਅੱਜ ਬੱਚਾ ਹੋਇਆ, ਮੈਂ ਉਹਨਾਂ ਨੂੰ ਵਧਾਈ ਦਿੰਦਾ। ਪਰ 2 ਸਾਲ 'ਚ ਪਹਿਲੇ ਹੀ ਐਲਾਨ ਹੈ ਜਿਹੜਾ ਉਹਨਾਂ ਦਾ ਪੂਰਾ ਹੋਇਆ, ਹੋਰ ਤਾਂ ਕੁਝ ਕੀਤਾ ਨਹੀਂ। ਤੁਸੀਂ ਤਾਂ ਮੈਨੂੰ ਦੱਸੋ, ਕਿਸੇ ਪੰਚਾਇਤ ਦੇ ਹੱਥ ਤੇ 5 ਰੁਪਏ ਨਹੀਂ ਰੱਖੇ, ਕਿਸੇ ਕਾਰਪੋਰੇਸ਼ਨ ਨੂੰ ਪੈਸੇ ਨਹੀਂ ਦਿੱਤੇ। ਔਰ ਬਾਹਰ ਕਿਸ ਤਰ੍ਹਾਂ ਕੂੜਾ ਪਿਆ ਜਲੰਧਰ ਦੇ ਵਿੱਚ। ਨਸ਼ਿਆਂ ਦੀ ਇੰਨੀ ਭਰਮਾਰ ਹੋ ਗਈ ਹੈ। ਇਹ ਕਹਿੰਦੇ ਸੀ ਅਸੀਂ ਇਨਕਲਾਬੀ ਹੈ, ਨਸ਼ਾ ਖਤਮ ਕਰ ਦਾਂਗੇ। ਇੱਥੇ ਜਲੰਧਰ ਦੇ ਵਿੱਚ ਸਭ ਤੋਂ ਬੜਾ ਇਸ਼ੂ ਹੀ ਨਸ਼ਿਆਂ ਦਾ ਹੈ। ਮਾਵਾਂ ਭੈਣਾਂ ਬੱਚੇ ਨੌਜਵਾਨ ਮੁੰਡੇ ਮੇਰੇ ਸਾਹਮਣੇ ਖੜੇ ਹੋ ਜਾਂਦੇ ਜੀ ਸਾਡਾ ਨਸ਼ਾ ਖਤਮ ਕਰੋ। ਇਸ ਤਰੀਕੇ ਦੇ ਨਾਲ ਇੱਥੇ ਇਹਨਾਂ ਦੇ ਆਪਣੇ ਲੀਡਰ ਨਸ਼ਾ ਬਕਵਾ ਰਹੇ ਹੈ, ਜਿਹਦੇ ਕਰਕੇ ਇੱਥੇ ਅਰਾਜਕਤਾ ਫੈਲੀ ਹੋਈ ਹੈ। ਲੁੱਟਾਂ ਖੋਹਾਂ ਹੋ ਰਹੀਆਂ ਇੱਥੇ, ਦੜਾ ਸੱਟਾ ਚੱਲਦਾ ਇੱਥੇ, ਲਾਟਰੀ ਦਾ ਸਿਸਟਮ ਚੱਲਦਾ। ਜਿੰਨੀਆਂ ਕੁਰੀਤੀਆਂ ਸਮਾਜ ਦੇ ਵਿੱਚ ਹੋ ਸਕਦੀਆਂ ਉਸ ਤੋਂ ਵੀ ਜ਼ਿਆਦਾ ਇੱਥੇ ਜਲੰਧਰ ਦੇ ਵਿੱਚ ਇਹਨਾਂ ਦੇ ਆਪਣੇ ਲੀਡਰਾਂ ਵੱਲੋਂ ਫੈਲਾਈਆਂ ਜਾ ਰਹੀਆਂ, ਜਿਹਦੇ ਨਾਲ ਲੋਕ ਬੜੇ ਤੰਗ ਹੈ। ਤੇ ਇਸ ਕਰਕੇ ਕਿ ਤੁਸੀਂ ਕਹਿੰਦੇ ਹੋ ਕਿ ਆਮ ਆਦਮੀ ਨੇ ਕੀ ਕੀਤਾ, ਇਹਨਾਂ ਨੇ 2 ਸਾਲ ਦੇ ਵਿੱਚ ਨੁਕਸਾਨ ਕੀਤਾ ਪੰਜਾਬ ਦਾ। 80,000 ਕਰੋੜ ਕਰਜ਼ਾ ਲੈ ਲਿਆ, 1 ਰੁਪਈਆ ਥੱਲੇ ਕਿਤੇ ਲੱਗਿਆ ਵਾ ਨਹੀਂ ਲੱਗਦਾ। ਇਸ ਕਰਕੇ ਇਹਨਾਂ ਨੇ ਸਾਡੇ ਪੈਸੇ ਜਹਾਜ਼ਾਂ ਦੇ ਧੂਏ 'ਚ ਰੋਲਤੇ। ਇਹਨਾਂ ਨੇ ਆਮ ਆਦਮੀ ਪਾਰਟੀ ਦੀ ਮਸ਼ਹੂਰੀਆਂ ਕਰਨ ਵਾਸਤੇ ਸਾਡਾ ਪੈਸਾ ਖਤਮ ਕਰਤਾ। ਇਹ ਲੋਕ ਕਿਸੇ ਤਰ੍ਹਾਂ ਵੀ ਪੰਜਾਬ ਦੇ ਪ੍ਰਸ਼ਾਸਕ ਰਾਜੇ ਜਾਂ ਮੁੱਖ ਮੰਤਰੀ ਰਹਿਣ ਦੇ ਕਾਬਿਲ ਨਹੀਂ ਹੈ। ਜਿਹੜੇ ਕਹਿੰਦੇ ਸੀ ਖੜਾਂਗੇ ਨਾ ਤੇਰੇ ਛੱਡ ਕੇ ਮੈਦਾਨ ਭੱਜ ਗਏ, ਤੁਸੀਂ ਵੀ ਪਿਛਲੀ ਇੰਟਰਵਿਊ ਦੇ ਵਿੱਚ ਇੱਕ ਜ਼ਿਕਰ ਕੀਤਾ, ਤਾਂ ਕਿਹੜੇ ਬੰਦੇ ਸੀ ਜਿਹੜੇ ਮੈਦਾਨ ਛੱਡ ਕੇ ਭੱਜ ਗਏ? ਨਹੀਂ, ਉਹ ਤਾਂ ਕਿਸੇ ਨੇ ਇਹਦੇ ਬਾਰੇ ਪੁੱਛਿਆ ਸੀ, ਚੌਧਰੀ ਬਾਰੇ ਜਾਂ ਸਾਡੇ ਅਸਲ ਦੇ ਵਿੱਚ 2-3 ਲੀਡਰ ਜ਼ਰੂਰ ਗਏ ਹੈ, ਵਰਕਰ ਕੋਈ ਨਹੀਂ ਖੜਾ, ਲੋਕ ਉੱਥੇ ਹੀ ਖੜੇ ਹੈ। ਕਹਿੰਦਾ ਉਹ ਮੌਸਮ ਵਾਂਗੂ ਬਦਲ ਗਏ, ਅਸੀਂ ਰੁੱਖਾਂ ਵਾਂਗੂ ਖੜੇ ਰਹੇ। ਲੋਕ ਉਸੇ ਤਰ੍ਹਾਂ ਖੜੇ ਹੈ ਰੁੱਖਾਂ ਵਾਂਗੂ। ਲੋਕ ਪਾਰਟੀ ਦੀ ਮਦਦ ਕਰ ਰਹੇ ਹੈ। ਕਿਸੇ ਲੋਕਾਂ ਨੇ ਸਾਬਤ ਕਰਤਾ ਕਿ ਅਸੀਂ ਤੁਹਾਨੂੰ ਲੀਡਰ ਬਣਾਉਂਦੇ ਹੋ, ਤੁਸੀਂ ਸਾਨੂੰ ਵੋਟਰ ਨਹੀਂ ਬਣਾਉਂਦੇ। ਤੇ ਲੋਕ ਨੇ ਇਹ ਵੀ ਸਾਬਤ ਕਰਤਾ ਕਿ ਜੇ ਤੁਸੀਂ ਬਦਲੋਗੇ ਤਾਂ ਅਸੀਂ ਨਹੀਂ ਬਦਲਦੇ, ਅਸੀਂ ਆਪਣੀ ਪਾਰਟੀ ਔਰ ਸਮਾਜ ਔਰ ਲੋਕਾਂ ਦੀ ਬਿਹਤਰੀ ਵਾਸਤੇ ਖੜੇ ਆ। ਜਿਵੇਂ ਪੰਜਾਬ ਦੇ ਮੌਸਮ ਬਦਲ ਰਹੇ ਨੇ, ਉਵੇਂ ਜ਼ਿਕਰੀ ਸਿਆਸਤਦਾਨ ਵੀ ਬਦਲ ਰਹੇ ਨੇ। ਤੁਹਾਡੇ ਅਜ਼ੀਜ਼ ਰਹੇ ਦਲਵੀਰ ਸਿੰਘ ਗੋਲਡੀ, ਉਹ ਵੀ ਆਮ ਆਦਮੀ ਪਾਰਟੀ ਚਲੇ ਗਏ। ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਦੇ ਵੱਲੋਂ ਕੱਲ ਇੱਕ ਕੰਪੇਨ ਕਰੀ ਜਾ ਰਹੀ ਸੀ, ਕਹਿ ਰਹੇ ਸੀ ਕਿ ਦੂਜੀਆਂ ਪਾਰਟੀਆਂ ਨੂੰ ਲੀਡਰ ਹੀ ਨਹੀਂ ਮਿਲ ਰਹੇ, ਉਹ ਸਾਡੇ ਤੋਂ ਮੰਗ ਰਹੇ ਨੇ ਲੀਡਰ। ਭਗਵੰਤ ਮਾਨ ਕਹਿ ਰਿਹਾ ਸੀ ਇਹ ਕਹਿੰਦੇ ਛੱਜ ਤਾਂ ਬੋਲੇ, ਛਾਨਣੀ ਵੀ ਬੋਲੇ। ਤੁਸੀਂ ਦੱਸੋ, ਇੱਥੇ ਬਾਈ ਇਲੈਕਸ਼ਨ ਆਈ, ਇਹਨਾਂ ਨੂੰ ਬੰਦਾ ਨਹੀਂ ਮਿਲਿਆ, ਇਹਨਾਂ ਨੇ ਕਾਂਗਰਸ 'ਚੋਂ ਰਿੰਕੂ ਲਿਆ। ਉਸ ਤੋਂ ਬਾਅਦ ਹੁਣ ਫੇਰ ਰਿੰਕੂ ਇਹਨਾਂ ਨੂੰ ਛੱਡ ਕੇ ਚਲੇ ਗਿਆ, ਫੇਰ ਬੰਦਾ ਨਹੀਂ ਮਿਲਿਆ, ਇਹਨਾਂ ਨੇ ਅਕਾਲੀਆਂ 'ਚੋਂ ਟੀਨੂ ਲਿਆ। ਆ ਹੁਸ਼ਿਆਰਪੁਰ ਦੇ ਵਿੱਚ ਇਹ ਚੱਬੇਵਾਲ ਨੂੰ ਕਾਂਗਰਸ 'ਚੋਂ ਲਿਆ ਕੇ ਖੜਾ ਕੀਤਾ ਹੈ। ਫਤਿਹਗੜ੍ਹ ਸਾਹਿਬ ਦੇ ਵਿੱਚ ਕਾਂਗਰਸ 'ਚੋਂ ਜੀਪੀ ਨੂੰ ਲਿਜਾ ਕੇ ਖੜਾ ਕੀਤਾ ਹੈ। ਮੈਂ ਪੁੱਛਣਾ ਚਾਹੁੰਦਾ ਹਾਂ ਕਿ ਬੰਦੇ ਤਾਂ ਤੁਹਾਨੂੰ ਨਹੀਂ ਮਿਲ ਰਹੇ, ਪਰ ਮੈਂ ਇਹ ਵੀ ਪੁੱਛਣਾ ਚਾਹੁੰਦਾ ਕਿ ਜਿਹੜੇ ਇਨਕਲਾਬ ਦੇ ਨਾਅਰੇ ਥੱਲੇ ਨੌਜਵਾਨ ਆਏ ਸੀ ਤੁਹਾਡੇ ਕੋਲ, ਜਿਨ੍ਹਾਂ ਨੇ ਆਪਣੇ ਘਰ ਦਾ ਦਾਅ 'ਤੇ ਲਾਤੇ, ਜਿਨ੍ਹਾਂ ਨੇ ਆਪਣੀ ਸਾਰਾ ਕੁਝ ਦਾਅ 'ਤੇ ਲਾ ਕੇ ਪਾਰਟੀ ਨੂੰ ਇਹ ਸਮਝ ਕੇ ਤਗੜਾ ਕੀਤਾ ਕਿ ਤੁਸੀਂ ਇਨਕਲਾਬੀ ਹੋ, ਉਹਨਾਂ ਨੂੰ ਕਿਉਂ ਨਹੀਂ ਟਿਕਟ? ਕਿਉਂ ਨੌਜਵਾਨਾਂ ਨੂੰ ਤੁਸੀਂ ਬਰਗਲਾ ਕੇ ਪਿੱਛੇ ਤਾਂ ਲਾਇਆ, ਲੇਕਿਨ ਟਿਕਟਾਂ ਨਹੀਂ? ਟਿਕਟਾਂ ਤੁਸੀਂ ਫੇਰ ਬਾਹਰ ਤੋਂ ਲਿਆ ਕੇ ਦਿੰਦੇ ਹੋ। ਤੁਸੀਂ ਪਹਿਲਾਂ ਕਹਿੰਦੇ ਸੀ ਅਸੀਂ ਤਾਂ ਫੜੀ ਵਾਲੇ ਨੂੰ ਵੀ MLA ਮੰਤਰੀ ਬਣਾ ਦਿੰਦੇ, ਹੁਣ ਕਿਉਂ ਨਹੀਂ ਦਿੱਤੀ ਉਹਨਾਂ ਨੂੰ ਟਿਕਟਾਂ ਜਿਹੜੇ ਤੁਹਾਡੇ ਪਿੱਛੇ ਲੱਗੇ ਹੋਏ ਸੀ? ਇਹਨਾਂ ਦੀਆਂ ਇਹ ਕਹਿੰਦੇ ਸੀ ਅਸੀਂ ਕਿਸੇ ਨਾਲ ਅਲਾਇੰਸ ਨਹੀਂ ਕਰਦੇ, ਹੁਣ ਕਾਂਗਰਸ ਨਾਲ ਵੀ ਕੀਤਾ ਹੋਇਆ, ਇਹ ਇੰਡੀਆ ਅਲਾਇੰਸ ਵਿੱਚ ਵੀ ਹੈਗੇ। ਇਹ ਕਹਿੰਦੇ ਸੀ ਅਸੀਂ ਬਾਹਰੋਂ ਬੰਦਾ ਨਹੀਂ ਲਿਆਉਂਦੇ, ਇਹ ਕਹਿੰਦੇ ਸੀ ਅਸੀਂ VIP ਕਲਚਰ ਖਤਮ ਕਰ ਦਾਂਗੇ, ਇਹ ਕਹਿੰਦੇ ਜੀ ਅਸੀਂ ਕਰਪਸ਼ਨ ਨਹੀਂ ਕਰਾਂਗੇ। ਇੱਥੇ ਦੁਨੀਆ ਭਰ ਦੀ ਕਰਪਸ਼ਨ ਹੋ ਰਹੀ, ਦੁਨੀਆ ਭਰ ਦੇ ਨਸ਼ੇ ਵਿਕ ਰਹੇ। ਕਿਹੜੀ ਆਈਡੀਓਲੋਜੀ ਪਰ ਭਗਵੰਤ ਮਾਨ ਖੜਾ ਹੈ? ਕਰ ਕਿਆ ਰਿਹਾ ਹੈ? ਮੈਂ ਪਹਿਲਾਂ ਕਿਹਾ ਸੀ ਸ਼ਰਾਬੀ ਨੂੰ ਤਾਂ ਕੋਈ ਨਿਆਣਾ ਨਹੀਂ ਫੜਾਉਂਦਾ, ਆਪਾਂ ਪੰਜਾਬ ਸਾਂਭੀ ਜਾਂਦੇ ਹਾਂ। ਤੇ ਅੱਜ ਪੰਜਾਬ ਦਾ ਇੰਨਾ ਬੜਾ ਨੁਕਸਾਨ ਹੋ ਗਿਆ, ਪਿਛਲੇ 2 ਸਾਲ ਕਾਲੇ ਅੱਖਰਾਂ 'ਚ ਲਿਖਣ ਵਾਲੇ ਸਾਲ ਬਣ ਗਏ ਆ। ਤੇ ਜੇ ਇਹ ਹੋਰ ਥੋੜੀ ਦੇਰ ਰਹਿ ਗਏ ਤਾਂ ਇਹ ਪੰਜਾਬ ਨੂੰ ਬਿਲਕੁਲ ਮਲੀਆ ਮੇਟ ਕਰ ਦੇਣਗੇ।
ਮੈਂ ਇਹ ਦੱਸ ਰਿਹਾ ਤੁਹਾਨੂੰ ਕਿ ਆਹ 4 ਤਰੀਕ ਲੰਘਣੀ ਹੈ ਜੀ। 2 ਮਹੀਨੇ ਦੇ ਵਿੱਚ ਇਹ ਜਿਹੜੀ ਸਰਕਾਰ ਹੈ ਚਲਦੀ ਹੋ ਜਾਣੀ ਹੈ, ਗਿਰ ਜਾਣੀ ਹੈ। ਪੰਜਾਬ ਦੇ ਪੁੱਤਾਂ ਦੇ ਉੱਪਰ NSA ਲੱਗ ਗਈ, ਪੰਜਾਬ ਦੇ ਪੁੱਤਾਂ ਨੂੰ ਡਿਬਰੂਗੜ੍ਹ ਦੇ ਵਿੱਚ ਭੇਜ ਦਿੱਤਾ ਗਿਆ, ਜੇਲ੍ਹਾਂ ਭਰ ਦਿੱਤੀਆਂ ਗਈਆਂ ਲਗਾਤਾਰ। ਮਾਹੌਲ ਫਿਰ ਉਹੀ 84 ਤੋਂ ਲੈ ਕੇ 95 ਤੱਕ ਦਾ ਜੋ ਦੌਰ ਪੰਜਾਬ ਨੇ ਦੇਖਿਆ ਉਹ ਸਾਹਮਣੇ ਹੂ ਖੜਾ ਕਰ ਦਿੱਤਾ। ਇਹ ਉਸ ਮਾਹੌਲ ਦੇ ਵਿੱਚੋਂ ਕਿਵੇਂ ਗੁਜ਼ਰੇ? ਪੰਜਾਬ ਦੇ ਲੋਕ ਸੱਚੀ ਮੁੱਚੀ ਇਹਨਾਂ ਨੂੰ ਸੱਚੇ ਸਮਝ ਕੇ ਗੱਲਾਂ ਵਿੱਚ ਆ ਗਏ। ਇਹਨਾਂ ਨੇ ਲੋਕਾਂ ਨੂੰ ਬੜਾ ਭਾਰੀ ਧੋਖਾ ਦਿੱਤਾ ਹੈ। ਕਿਸਾਨੀ ਨੂੰ ਇਹ ਕਹਿੰਦਾ ਜੀ ਮੈਂ ਕਿਸਾਨ ਦਾ ਪੁੱਤ ਹੈ, ਤੁਸੀਂ ਮੈਨੂੰ ਜਿਤਾਓ। ਜਿੰਨਾ ਕਿਸਾਨੀ ਦਾ ਨੁਕਸਾਨ ਭਗਵੰਤ ਮਾਨ ਨੇ ਕੀਤਾ ਕਦੇ ਕਿਸੇ ਨੇ ਨਹੀਂ ਕੀਤਾ। 12,000 ਮੁਆਵਜ਼ਾ ਹੁੰਦਾ ਸੀ, ਮੈਂ 2-3 ਮਹੀਨੇ ਮੁੱਖ ਮੰਤਰੀ ਰਿਹਾ। 17,000 ਕਰਕੇ 17,000 ਦਾ ਜਿੰਨਾ ਨਰਮਾ ਮਾਲ ਵਿੱਚ ਖਰਾਬ ਹੋਇਆ ਸੀ ਸਭ ਨੂੰ ਮੁਆਵਜ਼ਾ 17,000 ਪਲੱਸ 10% ਉਹਨਾਂ ਦੇ ਚੋਗਿਆਂ ਨੂੰ ਲੇਬਰ ਨੂੰ ਵੀ ਦਿੱਤਾ। ਤੇ ਇਸ ਬੰਦੇ ਨੇ ਕਿਹਾ ਸੀ ਮੈਂ ਮੁਰਗੀਆਂ ਦੇ ਵੀ ਦੇਵਾਂਗਾ, ਆਂਡਿਆਂ ਦੇ ਵੀ ਦੇਵਾਂਗਾ। 5 ਰੁਪਏ ਕਿਸੇ ਦੇ ਹੱਥ ਤੇ ਮੁਆਵਜ਼ਾ ਨਹੀਂ ਰੱਖਿਆ। ਮੁਆਵਜ਼ਾ 17,000 ਤੋਂ ਘਟਾ ਕੇ 6700 ਕਰਤਾ। ਕਿਸਾਨਾਂ ਦੀ ਉਹ ਕਟਾਈ ਕੀਤੀ ਹੈ ਇਹਨੇ। ਹਰਿਆਣੇ 'ਚੋਂ ਆ ਕੇ ਇੱਧਰ ਗੋਲੀਆਂ ਚਲਾਈਆਂ, ਸਾਡੇ ਕਿਸਾਨ ਮਾਰਿਆ ਗਿਆ, ਸਾਡੇ ਉੱਥੇ ਨੌਜਵਾਨ ਔਰ ਕਿਸਾਨ ਫੱਟੜ ਹੋਏ। ਕਿਸੇ ਤੇ ਇਹਨੇ ਕੋਈ ਕਾਰਵਾਈ ਨਹੀਂ ਕੀਤੀ। ਸਿੱਖੀ ਦੇ ਖਿਲਾਫ ਇਹ ਕਹਿੰਦਾ ਸੀ ਮੈਂ ਸਿੱਖ ਹਾਂ। ਇਹਨੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਗ੍ਰੰਥੀ ਦੱਸਿਆ। ਇਹਨੇ SGPC ਦਾ ਐਕਟ ਅਮੈਂਡ ਕੀਤਾ ਜਿਹੜਾ ਅੱਜ ਤੱਕ ਨਾ ਕਾਂਗਰਸ ਕਰ ਸਕੀ, ਨਾ BJP ਕਰ ਸਕੀ, ਨਾ ਅੰਗਰੇਜ਼ ਕਰ ਸਕੇ। ਔਰ ਇਹ ਸੰਧੀ ਸੀ ਕਿ SGPC ਦਾ ਜਿਹੜਾ 1925 ਦਾ ਸਿੱਖ ਐਕਟ ਹੈ ਉਹਨੂੰ ਤੁਸੀਂ ਅਮੈਂਡ ਨਹੀਂ ਕਰ ਸਕਦੇ ਬਿਨਾਂ ਕੌਨਫੀਡੈਂਸ ਲਏ ਵੇ SGPC ਨੂੰ ਜਾਂ ਸਿੱਖ ਕੌਮ ਨੂੰ। ਇਸ ਨੇ ਲੋਕਾਂ ਦੇ ਨਾਲ ਗਰਦਾਰੀ ਕੀਤੀ, ਸਿੱਖਾਂ ਦੇ ਨਾਲ। ਸਿੱਖਾਂ ਦੇ ਕਾਨੂੰਨ ਨੂੰ ਇਹਨੇ ਅਮੈਂਡ ਕੀਤਾ। ਅਜਿਹੇ ਬੰਦੇ ਨੂੰ ਕਿਆ ਰਗੜ ਕੇ ਫੋੜੇ ਪਰ ਲਾਣਾ? ਕਿੱਧਰ ਦਾ ਇਹ ਸਿੱਖ ਹੈ, ਕਿੱਧਰ ਦਾ ਇਹ ਕਿਸਾਨ ਹੈ? ਇਹ ਦੁਸ਼ਮਣ ਹੈ ਇਹਨਾਂ ਜਮਾਤਾਂ ਦਾ। ਇਸ ਬੰਦੇ ਦਾ ਕਿਆ ਦੀਨ ਧਨ ਮੈਨੂੰ ਨਹੀਂ ਪਤਾ, ਲੇਕਿਨ ਇਹ ਸਿੱਖ ਨਹੀਂ ਹੈ, ਇਹ ਕਿਸਾਨ ਨਹੀਂ ਹੈ, ਇਹ ਪੰਜਾਬ ਵਿਰੋਧੀ ਬੰਦਾ ਹੈ। ਤੁਸੀਂ ਕਹਿ ਰਹੇ ਹੋ ਕਿ ਸਿੱਖ ਨਹੀਂ, ਕਿਸਾਨ ਨਹੀਂ, ਪਰ ਮੁੱਖ ਮੰਤਰੀ ਸਾਹਿਬ ਤਾਂ ਇਹ ਕਹਿੰਦੇ ਕਿ ਅਸੀਂ ਰਾਤ ਨੂੰ 2-2 ਵਜੇ ਤੱਕ ਮੀਟਿੰਗਾਂ ਕਰਵਾਉਂਦੇ ਰਹੇ ਹਾਂ ਕਿਸਾਨਾਂ ਦੀਆਂ। ਅੱਜ ਤੱਕ ਕਿਹੜਾ ਮੁੱਖ ਮੰਤਰੀ ਜਿਹੜਾ ਰਾਤ ਨੂੰ 2-2 ਵਜੇ ਤੱਕ ਉੱਠਦਾ ਰਿਹਾ? ਹਾਲਾਂਕਿ ਅਸੀਂ ਤੁਹਾਨੂੰ ਦੇਖਦੇ ਰਹੇ ਹਾਂ, ਤੁਸੀਂ ਚੱਲਦੇ ਫਿਰਦੇ ਰਹੇ ਹੋਗੇ। ਉਹ ਕਹਿੰਦਾ ਜੀ ਮੈਂ ਵਕੀਲ ਬਣਿਆ, ਇਹੀ ਕਹਿੰਦਾ ਕਿਸਾਨਾਂ ਦਾ। ਇਹੋ ਜਿਹੇ ਮਾੜੇ ਵਕੀਲ ਤੇ ਕਿਆ ਕਰਾਉਣਾ ਹੈ ਜਿਹੜਾ ਸਾਰੇ ਕੇਸ ਹਾਰ ਜਾਵੇ? ਉਹ ਇਹੋ ਜਿਹੇ ਵਕੀਲ ਨੂੰ ਕਰਨਾ ਚਾਹੀਦਾ। ਅਜਿਹੇ ਮੀਡੀਏਟਰ, ਇਹੋ ਜਿਹੇ ਲੀਡਰ ਤੋਂ ਕਿਆ ਕਰਾਉਣਾ ਜਿਹੜਾ ਆਪਣੇ ਬੰਦਿਆਂ ਪਰ ਤਾਂ ਚਲਵਾਵੇ ਗੋਲੀਆਂ, ਉਹਨਾਂ ਨੂੰ ਕਰੇ ਫੱਟੜ, ਉਹਨਾਂ ਪਰ ਅਥਰੂ ਗੈਸ ਚੱਲੇ ਤੇ ਦੂਜਿਆਂ ਤੇ ਕੋਈ ਕਾਰਵਾਈ ਨਾ ਬਾਈ ਨਾ ਕਰੇ। ਜਿਹੜਾ ਜਲੰਧਰ ਸੀਟ ਆ ਇਸ ਨੂੰ ਕਾਫੀ ਹੌਟ ਸੀਟ ਮੰਨਿਆ ਗਿਆ। ਜਦੋਂ ਬਾਈ ਇਲੈਕਸ਼ਨ ਹੋਈ ਉਦੋਂ ਚੌਧਰੀ ਪਰਿਵਾਰ ਤੁਹਾਡੇ ਨਾਲ ਹਿੱਕ ਠੋਕ ਕੇ ਖੜਾ ਸੀ। ਚੌਧਰੀ ਪਰਿਵਾਰ ਨੂੰ ਟਿਕਟ ਦਿੱਤੀ ਗਈ। ਇਸ ਵਾਰ ਜਿਹੜਾ ਕਿ ਉਹ ਵੀ ਬਦਲ ਚੁੱਕੇ ਨੇ। ਇਹ ਚੌਧਰੀ ਪਰਿਵਾਰ ਦੇ ਨਾਲ ਮੈਂ ਖੜਾ ਸੀ ਹਿੱਕ ਠੋਕ ਕੇ ਜਦੋਂ ਉਹਨਾਂ ਨੂੰ ਟਿਕਟ ਮਿਲੀ। ਮੌਕੇ ਦੀ ਸਰਕਾਰ ਨੂੰ ਕਿਵੇਂ ਦੇਖਦੇ ਹੋ? ਜਿਹੜੇ ਵੱਡੇ ਵਾਅਦੇ ਗਰੰਟੀਆਂ ਦੇ ਕੇ ਸਰਕਾਰ ਆਈ, ਉਹ ਗਰੰਟੀਆਂ ਦੇ ਵਿੱਚੋਂ ਕਿੰਨੀਆਂ ਗਰੰਟੀਆਂ ਪੂਰੀਆਂ ਹੋਈਆਂ? ਕਿਉਂਕਿ ਤੁਸੀਂ ਇੱਕ ਚੋਣ ਕੰਪੇਨ ਕਰ ਰਹੇ ਹੋ, ਲੋਕਾਂ ਦੇ ਵਿੱਚ ਵਿਚਰਦੇ ਹੋ। 26 ਜਨਵਰੀ ਦਾ ਤੇ 15 ਅਗਸਤ ਦਾ ਇੱਕ ਐਸਾ ਦਿਨ ਹੁੰਦਾ ਸੰਵਿਧਾਨ ਦਾ ਜਦੋਂ ਮੁੱਖ ਮੰਤਰੀ ਸਟੇਜ ਤੇ ਖੜ ਕੇ ਆਪਣੀਆਂ ਸਰਕਾਰ ਦੀਆਂ ਉਪਲਬਧੀਆਂ ਗਿਣਾਉਂਦਾ ਹੈ। ਪਰ ਮੁੱਖ ਮੰਤਰੀ ਕੋਲ ਕੋਈ ਸਰਕਾਰ ਦੀ ਉਪਲਬਧੀ ਗਿਣਾਉਣ ਨੂੰ ਹੈ ਹੀ ਨਹੀਂ ਸੀ। ਉਹ ਆਪਣੀ ਉਪਲਬਧੀ ਗਿਣਾਉਣ ਲੱਗ ਗਿਆ। ਕਹਿੰਦਾ ਜੀ ਮੇਰੇ ਖੁਸ਼ੀ ਆਉਣ ਵਾਲੀ ਹੈ। ਉਹ ਯਾਰ ਤੂੰ ਸਰਕਾਰ ਦੀ ਗੱਲ ਕਰ। ਥੋੜੇ ਦਿਨਾਂ ਬਾਅਦ ਉਹਦੇ ਬੱਚਾ ਹੋਇਆ ਤਾਂ ਮੈਨੂੰ ਪੱਤਰਕਾਰ ਕਹਿੰਦੇ ਬਈ ਜੀ ਉਹਨਾਂ ਦੇ ਬੱਚਾ ਹੋਇਆ, ਤੁਹਾਡਾ ਕਿਆ ਕਹਿਣਾ? ਮੈਂ ਕਿਹਾ ਜੀ ਉਹਨਾਂ ਨੇ ਐਲਾਨ ਕੀਤਾ ਸੀ ਕਿ ਬੱਚਾ ਹੋਣਾ ਹੈ ਤੇ ਅੱਜ ਬੱਚਾ ਹੋਇਆ। ਮੈਂ ਉਹਨਾਂ ਨੂੰ ਵਧਾਈ ਦਿੰਦਾ, ਪਰ 2 ਸਾਲ ਤੋਂ ਪਹਿਲੇ ਹੀ ਐਲਾਨ ਹੈ ਜਿਹੜਾ ਉਹਨਾਂ ਦਾ ਪੂਰਾ ਹੋਇਆ, ਹੋਰ ਤਾਂ ਕੁਝ ਕੀਤਾ ਨਹੀਂ। ਕਿ ਤੁਸੀਂ ਕਹਿੰਦੇ ਹੋ ਕਿ ਆਮ ਆਦਮੀ ਨੇ ਕੀ ਕੀਤਾ? ਇਹਨਾਂ ਨੇ 2 ਸਾਲ ਦੇ ਵਿੱਚ ਨੁਕਸਾਨ ਕੀਤਾ ਪੰਜਾਬ ਦਾ। 80,000 ਕਰੋੜ ਕਰਜ਼ਾ ਲੈ ਲਿਆ, 1 ਰੁਪਈਆ ਥੱਲੇ ਕਿਤੇ ਲੱਗਿਆ ਵਾ ਨਹੀਂ ਲੱਗਦਾ। ਇਸ ਕਰਕੇ ਇਹਨਾਂ ਨੇ ਸਾਡੇ ਪੈਸੇ ਜਹਾਜ਼ਾਂ ਦੇ ਧੂਏ 'ਚ ਰੋਲਤੇ। ਇਹਨਾਂ ਨੇ ਆਮ ਆਦਮੀ ਪਾਰਟੀ ਦੀ ਮਸ਼ਹੂਰੀਆਂ ਕਰਨ ਵਾਸਤੇ ਸਾਡਾ ਪੈਸਾ ਖਤਮ ਕਰਤਾ। ਇਹ ਲੋਕ ਕਿਸੇ ਤਰ੍ਹਾਂ ਵੀ ਪੰਜਾਬ ਦੇ ਪ੍ਰਸ਼ਾਸਕ ਰਾਜੇ ਜਾਂ ਮੁੱਖ ਮੰਤਰੀ ਰਹਿਣ ਦੇ ਕਾਬਿਲ ਨਹੀਂ ਹੈ। ਜਿਹੜੇ ਕਹਿੰਦੇ ਸੀ ਖੜਾਂਗੇ ਨਾ ਤੇਰੇ ਛੱਡ ਕੇ ਮੈਦਾਨ ਭੱਜ ਗਏ, ਤੁਸੀਂ ਵੀ ਪਿਛਲੀ ਇੰਟਰਵਿਊ ਦੇ ਵਿੱਚ ਇੱਕ ਜ਼ਿਕਰ ਕੀਤਾ। ਉਹ ਕਿਹੜੇ ਬੰਦੇ ਸੀ ਜਿਹੜੇ ਮੈਦਾਨ ਛੱਡ ਕੇ ਭੱਜ ਗਏ? ਮੌਸਮ ਵਾਂਗੂ ਬਦਲ ਗਏ, ਅਸੀਂ ਰੁੱਖਾਂ ਵਾਂਗੂ ਖੜੇ ਰਹੇ। ਲੋਕ ਉਸੇ ਤਰ੍ਹਾਂ ਖੜੇ ਆ ਰੁੱਖਾਂ ਵਾਂਗੂ। ਲੋਕ ਪਾਰਟੀ ਦੀ ਮਦਦ ਕਰ ਰਹੇ ਆ।
ਜਿਵੇਂ ਪੰਜਾਬ ਦੇ ਮੌਸਮ ਬਦਲ ਰਹੇ ਨੇ ਉਵੇਂ ਜ਼ਿਕਰੀ ਸਿਆਸਤਦਾਨ ਵੀ ਬਦਲ ਰਹੇ ਨੇ। ਤੁਹਾਡੇ ਅਜ਼ੀਜ਼ ਰਹੇ ਦਲਵੀਰ ਸਿੰਘ ਗੋਲਡੀ, ਉਹ ਵੀ ਆਮ ਆਦਮੀ ਪਾਰਟੀ ਚਲੇ ਗਏ। ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਦੇ ਵੱਲੋਂ ਕੱਲ ਇੱਕ ਕੰਪੇਨ ਕਰੀ ਜਾ ਰਹੀ ਸੀ, ਕਹਿ ਰਹੇ ਸੀ ਕਿ ਦੂਜੀਆਂ ਪਾਰਟੀਆਂ ਨੂੰ ਲੀਡਰ ਹੀ ਨਹੀਂ ਮਿਲ ਰਹੇ, ਉਹ ਸਾਡੇ ਤੋਂ ਮੰਗ ਰਹੇ ਨੇ ਲੀਡਰ। ਕਹਿੰਦੇ ਛੱਜ ਤਾਂ ਬੋਲੇ, ਛਾਨਣੇ ਵੀ ਬੋਲੇ। ਤੁਸੀਂ ਦੱਸੋ, ਇੱਥੇ ਬਾਈ ਇਲੈਕਸ਼ਨ ਆਈ, ਇਹਨਾਂ ਨੂੰ ਬੰਦਾ ਨਹੀਂ ਮਿਲਿਆ, ਇਹਨਾਂ ਨੇ ਕਾਂਗਰਸ ਚੋਂ ਰਿੰਕੂ ਲਿਆ। ਉਸ ਤੋਂ ਬਾਅਦ ਹੁਣ ਫੇਰ ਰਿੰਕੂ ਇਹਨਾਂ ਨੂੰ ਛੱਡ ਕੇ ਚਲੇ ਗਿਆ, ਫੇਰ ਬੰਦਾ ਨਹੀਂ ਮਿਲਿਆ, ਇਹਨਾਂ ਨੇ ਅਕਾਲੀਆਂ ਚੋਂ ਰਿੰਕੂ ਲਿਆ। ਮੈਂ ਪਹਿਲਾਂ ਕਿਹਾ ਸੀ ਸ਼ਰਾਬੀ ਨੂੰ ਤਾਂ ਕੋਈ ਨਿਆਣਾ ਨਹੀਂ ਫੜਾਉਂਦਾ, ਆਪਾਂ ਪੰਜਾਬ ਸਾਂਭੀ ਜਾਂਦੇ ਹਾਂ। ਤੇ ਅੱਜ ਪੰਜਾਬ ਦਾ ਇੰਨਾ ਬੜਾ ਨੁਕਸਾਨ ਹੋ ਗਿਆ, ਪਿਛਲੇ 2 ਸਾਲ ਕਾਲੇ ਅੱਖਰਾਂ 'ਚ ਲਿਖਣ ਵਾਲੇ ਸਾਲ ਬਣ ਗਏ ਆ। ਤੇ ਜੇ ਇਹ ਹੋਰ ਥੋੜੀ ਦੇਰ ਰਹਿ ਗਏ ਤਾਂ ਇਹ ਪੰਜਾਬ ਨੂੰ ਬਿਲਕੁਲ ਮਲੀਆ ਮੀਟ ਕਰ ਦੇਣਗੇ। ਇਹਨਾਂ ਨੇ ਲੋਕਾਂ ਨੂੰ ਬੜਾ ਭਾਰੀ ਧੋਖਾ ਦਿੱਤਾ ਹੈ। ਕਿਸਾਨੀ ਨੂੰ ਇਹ ਕਹਿੰਦਾ ਜੀ ਮੈਂ ਕਿਸਾਨ ਦਾ ਪੁੱਤ, ਤੁਸੀਂ ਮੈਨੂੰ ਜਿਤਾਓ। ਜਿੰਨਾ ਕਿਸਾਨੀ ਦਾ ਨੁਕਸਾਨ ਭਗਵੰਤ ਮਾਨ ਨੇ ਕੀਤਾ, ਕਦੇ ਕਿਸੇ ਨੇ ਨਹੀਂ ਕੀਤਾ। ਤੇ ਇਸ ਬੰਦੇ ਨੇ ਕਿਹਾ ਸੀ ਮੈਂ ਮੁਰਗੀਆਂ ਦੇ ਵੀ ਦੇਵਾਂਗਾ, ਆਂਡਿਆਂ ਦੇ ਵੀ ਦੇਵਾਂਗਾ। 5 ਰੁਪਏ ਕਿਸੇ ਦੇ ਹੱਥ ਦੇ ਮੁਆਵਜ਼ਾ ਨਹੀਂ ਰੱਖਿਆ। ਮੁਆਵਜ਼ਾ 17,000 ਤੋਂ ਘਟਾ ਕੇ 6700 ਕਰਤਾ। ਸਿੱਖੀ ਦੇ ਖਿਲਾਫ ਇਹ ਕਹਿੰਦਾ ਸੀ ਮੈਂ ਸਿੱਖ ਹਾਂ। ਇਹਨੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਗ੍ਰੰਥੀ ਦੱਸਿਆ। ਸਿੱਖਾਂ ਦੇ ਕਾਨੂੰਨ ਨੂੰ ਇਹਨੇ ਅਮੈਂਡ ਕੀਤਾ। ਅਜਿਹੇ ਬੰਦੇ ਨੂੰ ਕਿਆ ਰਗੜ ਕੇ ਫੋੜੇ ਪਰ ਲਾਣਾ, ਕਿੱਧਰ ਦਾ ਇਹ ਸਿੱਖ ਹੈ? ਸਿਰ ਤੇ ਤਾਜ ਵੇਖਣ ਨੂੰ ਜਵਾਨਾ ਰੁਕ ਗਿਆ ਏ, ਫਿਰ ਉਹੀ ਪਰਵਾਜ਼ ਵੇਖਣ ਨੂੰ। ਤਾਂ ਵਾਕਈ ਜਿਹੜਾ ਕਿ ਜਵਾਨਾ ਇੱਕ ਸਮੇਂ ਦੇ ਲਈ ਰੁਕ ਗਿਆ ਸੀ ਕਿ ਸਰਦਾਰ ਚਰਨਜੀਤ ਸਿੰਘ ਚੰਨੀ ਜਿਹੜੇ ਕਿ ਸਾਬਕਾ ਮੁੱਖ ਮੰਤਰੀ ਨੇ, ਫਿਰ ਕਦੋਂ ਲੋਕਾਂ ਦੇ ਵਿੱਚ ਵਿਚਰਨਗੇ, ਕਦੋਂ ਜਿਹੜਾ ਕਿ ਸਾਡੇ ਮੁੱਦਿਆਂ ਦੀ ਗੱਲ ਕਰਨਗੇ। ਤਾਂ ਸਾਡੇ ਨਾਲ ਅੱਜ ਸਾਬਕਾ ਸੀਐਮ ਮੌਜੂਦ ਨੇ। ਚੰਨੀ ਸਾਹਿਬ, ਬਹੁਤ ਸਵਾਗਤ ਆ। ਵਾਹਿਗੁਰੂ ਜੀ ਕਾ ਖਾਲਸਾ। ਧੰਨਵਾਦ। ਜਿਵੇਂ ਮੈਂ ਸ਼ੁਰੂਆਤ ਦੇ ਵਿੱਚ ਕਿਹਾ ਕਿ ਕਲੇਜੇ ਤੀਰ ਵੇਖਣ ਨੂੰ, ਸਿਰ ਤੇ ਤਾਜ ਵੇਖਣ ਨੂੰ ਜਵਾਨਾ ਰੁਕ ਗਿਆ ਏ, ਫਿਰ ਉਹੀ ਪਰਵਾਜ਼ ਵੇਖਣ ਨੂੰ। ਵਾਕਈ ਜਵਾਨਾ ਰੁਕ ਗਿਆ ਸੀ ਇੱਕ ਸਮੇਂ ਦੇ ਲਈ। ਪਰਮਾਤਮਾ ਦੀ ਮੌਜ ਹੁੰਦੀ ਹੈ, ਉਹ ਜਿੱਥੇ ਰੱਖਦਾ ਉੱਥੇ ਬੰਦੇ ਨੂੰ ਰਹਿਣਾ ਚਾਹੀਦਾ। ਤਾਂ ਇੱਕ ਵਾਰ ਜ਼ਰੂਰ ਹਾਰ ਦੇ ਕਾਰਨ ਔਰ ਕੰਮ ਨਹੀਂ ਸੀ ਲੋਕਾਂ ਵਾਸਤੇ, ਲੇਕਿਨ ਮੈਂ ਫਿਰ ਵੀ ਲੋਕਾਂ 'ਚ ਵਿਚਰਦਾ ਰਿਹਾ। ਤੇ ਅੱਜ ਫਿਰ ਮੌਕਾ ਲੋਕ ਔਰ ਪਰਮਾਤਮਾ ਵੱਲੋਂ ਦਿੱਤਾ ਜਾ ਰਿਹਾ। ਤੇ ਇਲੈਕਸ਼ਨ ਦਾ ਟਿਕਟ ਮਿਲਿਆ, ਜਲੰਧਰ ਵਿੱਚ ਆਇਆ। ਵੱਡਾ ਉਤਸ਼ਾਹ ਜਿਹੜਾ ਹੈ ਲੋਕਾਂ ਦਾ ਦੇਖਣ ਨੂੰ ਮਿਲ ਰਿਹਾ ਇੱਥੇ। ਤੇ ਲੋਕ ਆਪ ਉਮੜ ਕੇ ਮੀਟਿੰਗਾਂ ਕਰਾ ਰਹੇ। ਮੇਰੀ ਇਲੈਕਸ਼ਨ ਲੋਕ ਹੀ ਚਲਾ ਰਹੇ ਆ, ਮੈਂ ਨਹੀਂ ਚਲਾ ਰਿਹਾ। ਤੇ ਵੱਡੇ ਪੱਧਰ ਤੇ ਮੈਨੂੰ ਰੁਝਾਨ ਦਿਖ ਰਿਹਾ। ਚੰਨੀ ਸਾਹਿਬ, ਜਿਹੜਾ ਜਲੰਧਰ ਸੀਟ ਆ, ਇਸ ਨੂੰ ਕਾਫੀ ਹੌਟ ਸੀਟ ਮੰਨਿਆ ਗਿਆ। ਜਦੋਂ ਬਾਈ ਇਲੈਕਸ਼ਨ ਹੋਈ ਉਦੋਂ ਚੌਧਰੀ ਪਰਿਵਾਰ ਤੁਹਾਡੇ ਨਾਲ ਹਿੱਕ ਠੋਕ ਕੇ ਖੜਾ ਸੀ। ਚੌਧਰੀ ਪਰਿਵਾਰ ਨੂੰ ਟਿਕਟ ਦਿੱਤੀ ਗਈ। ਇਸ ਵਾਰ ਜਿਹੜਾ ਕਿ ਉਹ ਵੀ ਬਦਲ ਚੁੱਕੇ ਨੇ। ਨਹੀਂ, ਚੌਧਰੀ ਪਰਿਵਾਰ ਦੇ ਨਾਲ ਮੈਂ ਖੜਾ ਸੀ ਇੱਕ ਠੋਕ ਕੇ। ਜਦੋਂ ਉਹਨਾਂ ਨੂੰ ਟਿਕਟ ਮਿਲੀ ਤਾਂ ਉਹਨਾਂ ਨੇ ਮੈਨੂੰ ਕਿਹਾ ਸੀ ਕਿ ਅਸੀਂ ਤੁਹਾਡੇ ਘਰ ਆਉਣਾ ਹੈ ਤੁਹਾਨੂੰ ਕਹਿਣ ਵਾਸਤੇ। ਮੈਂ ਕਿਹਾ ਵੀ ਤੁਹਾਨੂੰ ਆਉਣ ਦੀ ਕੀ ਲੋੜ ਹੈ, ਤੁਹਾਨੂੰ ਪਾਰਟੀ ਨੇ ਟਿਕਟ ਦੇ ਦਿੱਤੀ, ਮੈਂ ਆ ਰਿਹਾ। ਤੇ ਮੈਂ ਇੱਥੇ ਆ ਕੇ ਉਹਨਾਂ ਦੀ ਪੂਰੀ ਮਦਦ ਕੀਤੀ। ਲੇਕਿਨ ਉਹ ਕਿਸੇ ਮੈਨੂੰ ਇਹ ਲੱਗਦਾ ਕਿ ਉਹ ਸਿਰਫ ਇੰਨਾ ਹੀ ਚਾਹੁੰਦੇ ਕਿ ਉਹਨਾਂ ਦੇ ਪਰਿਵਾਰ ਵਿੱਚ ਹੀ ਸਭ ਕੁਝ ਰਹੇ। ਉਹਨਾਂ ਦੇ ਪਰਿਵਾਰ 'ਚ ਇੱਕ MLA ਹੈਗਾ ਤੇ MP ਵੀ ਪਹਿਲਾਂ ਰਿਹਾ ਤੇ ਹੁਣ ਮਾਤਾ ਜੀ ਬਜ਼ੁਰਗ ਵੀ ਹੋ ਗਏ ਹੈ। ਸੋ ਜ਼ਰੂਰੀ ਨਹੀਂ ਸੀ ਕਿ ਉਹਨਾਂ ਨੂੰ ਟਿਕਟ ਮਿਲਦਾ। ਉਹਨਾਂ ਨੂੰ ਇਹ ਰੀਕਨਸਾਈਲ ਕਰਨਾ ਚਾਹੀਦਾ ਸੀ ਤੇ ਅੱਗੇ ਵਧਣਾ ਚਾਹੀਦਾ ਸੀ। ਚੰਨੀ ਸਾਹਿਬ, ਮੌਕੇ ਦੀ ਸਰਕਾਰ ਨੂੰ ਕਿਵੇਂ ਦੇਖਦੇ ਹੋ? ਜਿਹੜੇ ਵੱਡੇ ਵੱਡੇ ਵਾਅਦੇ ਗਰੰਟੀਆਂ ਦੇ ਕੇ ਸਰਕਾਰ ਆਈ, ਉਹ ਗਰੰਟੀਆਂ ਦੇ ਵਿੱਚੋਂ ਕਿੰਨੀਆਂ ਗਰੰਟੀਆਂ ਪੂਰੀਆਂ ਹੋਈਆਂ? ਕਿਉਂਕਿ ਤੁਸੀਂ ਇੱਕ ਚੋਣ ਕੰਪੇਨ ਕਰ ਰਹੇ ਹੋ, ਲੋਕਾਂ ਦੇ ਵਿੱਚ ਵਿਚਰਦੇ ਹੋ। ਪਿਛਲੀ 26 ਜਨਵਰੀ ਨੂੰ ਮੈਂ ਦੇਖਿਆ ਸੀ ਕਿ 26 ਜਨਵਰੀ ਦਾ ਤੇ 15 ਅਗਸਤ ਦਾ ਇੱਕ ਐਸਾ ਦਿਨ ਹੁੰਦਾ ਸੰਵਿਧਾਨ ਦਾ, ਜਦੋਂ ਮੁੱਖ ਮੰਤਰੀ ਸਟੇਜ ਤੇ ਖੜ ਕੇ ਆਪਣੀਆਂ ਸਰਕਾਰ ਦੀਆਂ ਉਪਲਬਧੀਆਂ ਗਿਣਾਉਂਦਾ ਹੈ। ਪਰ ਮੁੱਖ ਮੰਤਰੀ ਕੋਲ ਕੋਈ ਸਰਕਾਰ ਦੀ ਉਪਲਬਧੀ ਗਿਣਾਉਣ ਨੂੰ ਹੈ ਹੀ ਨਹੀਂ ਸੀ। ਉਹ ਆਪਣੀ ਉਪਲਬਧੀ ਗਿਣਾਉਣ ਲੱਗ ਗਿਆ। ਕਹਿੰਦਾ ਜੀ ਮੇਰੇ ਖੁਸ਼ੀ ਆਉਣ ਵਾਲੀ ਹੈ। ਉਹ ਯਾਰ ਤੂੰ ਸਰਕਾਰ ਦੀ ਗੱਲ ਕਰ। ਥੋੜੇ ਦਿਨਾਂ ਬਾਅਦ ਉਹਦੇ ਬੱਚਾ ਹੋਇਆ ਤਾਂ ਮੈਨੂੰ ਪੱਤਰਕਾਰ ਕਹਿੰਦੇ ਬਈ ਜੀ ਉਹਨਾਂ ਦੇ ਬੱਚਾ ਹੋਇਆ, ਤੁਹਾਡਾ ਕਿਆ ਕਹਿਣਾ? ਮੈਂ ਕਿਹਾ ਜੀ ਉਹਨਾਂ ਨੇ ਐਲਾਨ ਕੀਤਾ ਸੀ ਕਿ ਬੱਚਾ ਹੋਣਾ ਤੇ ਅੱਜ ਬੱਚਾ ਹੋਇਆ। ਮੈਂ ਉਹਨਾਂ ਨੂੰ ਵਧਾਈ ਦਿੰਦਾ, ਪਰ 2 ਸਾਲ 'ਚ ਪਹਿਲੇ ਹੀ ਐਲਾਨ ਹੈ ਜਿਹੜਾ ਉਹਨਾਂ ਦਾ ਪੂਰਾ ਹੋਇਆ, ਹੋਰ ਤਾਂ ਕੁਝ ਕੀਤਾ ਨਹੀਂ। ਤੁਸੀਂ ਤਾਂ ਮੈਨੂੰ ਦੱਸੋ, ਕਿਸੇ ਪੰਚਾਇਤ ਦੇ ਹੱਥ ਤੇ 5 ਰੁਪਏ ਨਹੀਂ ਰੱਖੇ, ਕਿਸੇ ਕਾਰਪੋਰੇਸ਼ਨ ਨੂੰ ਪੈਸੇ ਨਹੀਂ ਦਿੱਤੇ। ਔਰ ਬਾਹਰ ਕਿਸ ਤਰ੍ਹਾਂ ਕੂੜਾ ਪਿਆ ਜਲੰਧਰ ਦੇ ਵਿੱਚ। ਨਸ਼ਿਆਂ ਦੀ ਇੰਨੀ ਭਰਮਾਰ ਹੋ ਗਈ ਹੈ। ਇਹ ਕਹਿੰਦੇ ਸੀ ਅਸੀਂ ਇਨਕਲਾਬੀ ਹੈ, ਨਸ਼ਾ ਖਤਮ ਕਰ ਦਾਂਗੇ। ਇੱਥੇ ਜਲੰਧਰ ਦੇ ਵਿੱਚ ਸਭ ਤੋਂ ਬੜਾ ਇਸ਼ੂ ਹੀ ਨਸ਼ਿਆਂ ਦਾ ਹੈ। ਮਾਵਾਂ ਭੈਣਾਂ ਬੱਚੇ ਨੌਜਵਾਨ ਮੁੰਡੇ ਮੇਰੇ ਸਾਹਮਣੇ ਖੜੇ ਹੋ ਜਾਂਦੇ ਜੀ ਸਾਡਾ ਨਸ਼ਾ ਖਤਮ ਕਰੋ। ਇਸ ਤਰੀਕੇ ਦੇ ਨਾਲ ਇੱਥੇ ਇਹਨਾਂ ਦੇ ਆਪਣੇ ਲੀਡਰ
ਨਸ਼ਾ ਵੇਚ ਬਕਵਾ ਰਹੇ ਹੈ, ਜਿਹਦੇ ਕਰਕੇ ਇੱਥੇ ਅਰਾਜਕਤਾ ਫੈਲੀ ਹੋਈ ਹੈ, ਲੁੱਟਾਂ ਖੋਹਾਂ ਹੋ ਰਹੀਆਂ ਇੱਥੇ, ਦੜਾ ਸੱਟਾ ਚੱਲਦਾ ਇੱਥੇ, ਲਾਟਰੀ ਦਾ ਸਿਸਟਮ ਚੱਲਦਾ। ਜਿੰਨੀਆਂ ਕੁਰੀਤੀਆਂ ਸਮਾਜ ਦੇ ਵਿੱਚ ਹੋ ਸਕਦੀਆਂ ਉਸ ਤੋਂ ਵੀ ਜ਼ਿਆਦਾ ਇੱਥੇ ਜਲੰਧਰ ਦੇ ਵਿੱਚ ਇਹਨਾਂ ਦੇ ਆਪਣੇ ਲੀਡਰਾਂ ਵੱਲੋਂ ਫੈਲਾਈਆਂ ਜਾ ਰਹੀਆਂ, ਜਿਹਦੇ ਨਾਲ ਲੋਕ ਬੜੇ ਤੰਗ ਹੈ। ਤੇ ਇਸ ਕਰਕੇ ਕਿ ਤੁਸੀਂ ਕਹਿੰਦੇ ਹੋ ਕਿ ਆਮ ਆਦਮੀ ਨੇ ਕੀ ਕੀਤਾ, ਇਹਨਾਂ ਨੇ 2 ਸਾਲ ਦੇ ਵਿੱਚ ਨੁਕਸਾਨ ਕੀਤਾ ਪੰਜਾਬ ਦਾ। 80,000 ਕਰੋੜ ਕਰਜ਼ਾ ਲੈ ਲਿਆ, 1 ਰੁਪਈਆ ਥੱਲੇ ਕਿਤੇ ਲੱਗਿਆ ਵਾ ਨਹੀਂ ਲੱਗਦਾ। ਇਸ ਕਰਕੇ ਇਹਨਾਂ ਨੇ ਸਾਡੇ ਪੈਸੇ ਜਹਾਜ਼ਾਂ ਦੇ ਧੂਏ 'ਚ ਰੋਲਤੇ। ਇਹਨਾਂ ਨੇ ਆਮ ਆਦਮੀ ਪਾਰਟੀ ਦੀ ਮਸ਼ਹੂਰੀਆਂ ਕਰਨ ਵਾਸਤੇ ਸਾਡਾ ਪੈਸਾ ਖਤਮ ਕਰਤਾ। ਇਹ ਲੋਕ ਕਿਸੇ ਤਰ੍ਹਾਂ ਵੀ ਪੰਜਾਬ ਦੇ ਪ੍ਰਸ਼ਾਸਕ ਰਾਜੇ ਜਾਂ ਮੁੱਖ ਮੰਤਰੀ ਰਹਿਣ ਦੇ ਕਾਬਿਲ ਨਹੀਂ ਹੈ। ਜਿਹੜੇ ਕਹਿੰਦੇ ਸੀ ਖੜਾਂਗੇ ਨਾ ਤੇਰੇ ਛੱਡ ਕੇ ਮੈਦਾਨ ਭੱਜ ਗਏ, ਤੁਸੀਂ ਵੀ ਪਿਛਲੀ ਇੰਟਰਵਿਊ ਦੇ ਵਿੱਚ ਇੱਕ ਜ਼ਿਕਰ ਕੀਤਾ, ਤਾਂ ਕਿਹੜੇ ਬੰਦੇ ਸੀ ਜਿਹੜੇ ਮੈਦਾਨ ਛੱਡ ਕੇ ਭੱਜ ਗਏ? ਨਹੀਂ, ਉਹ ਤਾਂ ਕਿਸੇ ਨੇ ਇਹਦੇ ਬਾਰੇ ਪੁੱਛਿਆ ਸੀ, ਚੌਧਰੀ ਬਾਰੇ ਜਾਂ ਸਾਡੇ ਅਸਲ ਦੇ ਵਿੱਚ 2-3 ਲੀਡਰ ਜ਼ਰੂਰ ਗਏ ਹੈ, ਵਰਕਰ ਕੋਈ ਨਹੀਂ ਖੜਾ, ਲੋਕ ਉੱਥੇ ਹੀ ਖੜੇ ਹੈ। ਕਹਿੰਦਾ ਉਹ ਮੌਸਮ ਵਾਂਗੂ ਬਦਲ ਗਏ, ਅਸੀਂ ਰੁੱਖਾਂ ਵਾਂਗੂ ਖੜੇ ਰਹੇ। ਲੋਕ ਉਸੇ ਤਰ੍ਹਾਂ ਖੜੇ ਹੈ ਰੁੱਖਾਂ ਵਾਂਗੂ, ਲੋਕ ਪਾਰਟੀ ਦੀ ਮਦਦ ਕਰ ਰਹੇ ਹੈ। ਕਿਸੇ ਲੋਕਾਂ ਨੇ ਸਾਬਤ ਕਰਤਾ ਕਿ ਅਸੀਂ ਤੁਹਾਨੂੰ ਲੀਡਰ ਬਣਾਉਂਦੇ ਹੋ, ਤੁਸੀਂ ਸਾਨੂੰ ਵੋਟਰ ਨਹੀਂ ਬਣਾਉਂਦੇ। ਤੇ ਲੋਕ ਨੇ ਇਹ ਵੀ ਸਾਬਤ ਕਰਤਾ ਕਿ ਜੇ ਤੁਸੀਂ ਬਦਲੋਗੇ ਤਾਂ ਅਸੀਂ ਨਹੀਂ ਬਦਲਦੇ, ਅਸੀਂ ਆਪਣੀ ਪਾਰਟੀ ਔਰ ਸਮਾਜ ਔਰ ਲੋਕਾਂ ਦੀ ਬਿਹਤਰੀ ਵਾਸਤੇ ਖੜੇ ਹਾਂ। ਜਿਵੇਂ ਪੰਜਾਬ ਦੇ ਮੌਸਮ ਬਦਲ ਰਹੇ ਨੇ, ਉਵੇਂ ਜ਼ਿਕਰੀ ਸਿਆਸਤਦਾਨ ਵੀ ਬਦਲ ਰਹੇ ਨੇ। ਤੁਹਾਡੇ ਅਜ਼ੀਜ਼ ਰਹੇ ਦਲਵੀਰ ਸਿੰਘ ਗੋਲਡੀ, ਉਹ ਵੀ ਆਮ ਆਦਮੀ ਪਾਰਟੀ ਚਲੇ ਗਏ। ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਦੇ ਵੱਲੋਂ ਕੱਲ ਇੱਕ ਕੰਪੇਨ ਕਰੀ ਜਾ ਰਹੀ ਸੀ, ਕਹਿ ਰਹੇ ਸੀ ਕਿ ਦੂਜੀਆਂ ਪਾਰਟੀਆਂ ਨੂੰ ਲੀਡਰ ਹੀ ਨਹੀਂ ਮਿਲ ਰਹੇ, ਉਹ ਸਾਡੇ ਤੋਂ ਮੰਗ ਰਹੇ ਨੇ ਲੀਡਰ। ਭਗਵੰਤ ਮਾਨ ਕਹਿ ਰਿਹਾ ਸੀ ਇਹ, ਕਹਿੰਦੇ ਛੱਜ ਤਾਂ ਬੋਲੇ, ਛਾਨਣੀ ਵੀ ਬੋਲੇ। ਤੁਸੀਂ ਦੱਸੋ, ਇੱਥੇ ਬਾਈ ਇਲੈਕਸ਼ਨ ਆਈ, ਇਹਨਾਂ ਨੂੰ ਬੰਦਾ ਨਹੀਂ ਮਿਲਿਆ, ਇਹਨਾਂ ਨੇ ਕਾਂਗਰਸ 'ਚੋਂ ਰਿੰਕੂ ਲਿਆ। ਉਸ ਤੋਂ ਬਾਅਦ ਹੁਣ ਫੇਰ ਰਿੰਕੂ ਇਹਨਾਂ ਨੂੰ ਛੱਡ ਕੇ ਚਲੇ ਗਿਆ, ਫੇਰ ਬੰਦਾ ਨਹੀਂ ਮਿਲਿਆ, ਇਹਨਾਂ ਨੇ ਅਕਾਲੀਆਂ 'ਚੋਂ ਢੀਨੂ ਲਿਆ। ਆ ਹੁਸ਼ਿਆਰਪੁਰ ਦੇ ਵਿੱਚ ਇਹ ਚੱਬੇਵਾਲ ਨੂੰ ਕਾਂਗਰਸ 'ਚੋਂ ਲਿਆ ਕੇ ਖੜਾ ਕੀਤਾ ਹੈ। ਫਤਿਹਗੜ੍ਹ ਸਾਹਿਬ ਦੇ ਵਿੱਚ ਕਾਂਗਰਸ 'ਚੋਂ ਜੀਪੀ ਨੂੰ ਲਿਜਾ ਕੇ ਖੜਾ ਕੀਤਾ ਹੈ। ਮੈਂ ਪੁੱਛਣਾ ਚਾਹੁੰਦਾ ਹਾਂ ਕਿ ਬੰਦੇ ਤਾਂ ਤੁਹਾਨੂੰ ਨਹੀਂ ਮਿਲ ਰਹੇ, ਪਰ ਮੈਂ ਇਹ ਵੀ ਪੁੱਛਣਾ ਚਾਹੁੰਦਾ ਕਿ ਜਿਹੜੇ ਇਨਕਲਾਬ ਦੇ ਨਾਅਰੇ ਥੱਲੇ ਨੌਜਵਾਨ ਆਏ ਸੀ ਤੁਹਾਡੇ ਕੋਲ, ਜਿਨ੍ਹਾਂ ਨੇ ਆਪਣੇ ਘਰ ਦਾ ਦਾਅ 'ਤੇ ਲਾਤੇ, ਜਿਨ੍ਹਾਂ ਨੇ ਆਪਣੀ ਸਾਰਾ ਕੁਝ ਦਾਅ 'ਤੇ ਲਾ ਕੇ ਪਾਰਟੀ ਨੂੰ ਇਹ ਸਮਝ ਕੇ ਤਗੜਾ ਕੀਤਾ ਕਿ ਤੁਸੀਂ ਇਨਕਲਾਬੀ ਹੋ, ਉਹਨਾਂ ਨੂੰ ਕਿਉਂ ਨਹੀਂ ਟਿਕਟ? ਕਿਉਂ ਨੌਜਵਾਨਾਂ ਨੂੰ ਤੁਸੀਂ ਬਰਗਲਾ ਕੇ ਪਿੱਛੇ ਤਾਂ ਲਾਇਆ, ਲੇਕਿਨ ਟਿਕਟਾਂ ਨਹੀਂ? ਟਿਕਟਾਂ ਤੁਸੀਂ ਫੇਰ ਬਾਹਰ ਤੋਂ ਲਿਆ ਕੇ ਦਿੰਦੇ ਹੋ। ਤੁਸੀਂ ਪਹਿਲਾਂ ਕਹਿੰਦੇ ਸੀ ਅਸੀਂ ਤਾਂ ਫੜੀ ਵਾਲੇ ਨੂੰ ਵੀ MLA ਮੰਤਰੀ ਬਣਾ ਦਿੰਦੇ, ਹੁਣ ਕਿਉਂ ਨਹੀਂ ਦਿੱਤੀ ਉਹਨਾਂ ਨੂੰ ਟਿਕਟਾਂ ਜਿਹੜੇ ਤੁਹਾਡੇ ਪਿੱਛੇ ਲੱਗੇ ਹੋਏ ਸੀ? ਇਹਨਾਂ ਦੀਆਂ ਇਹ ਕਹਿੰਦੇ ਸੀ ਅਸੀਂ ਕਿਸੇ ਨਾਲ ਅਲਾਇੰਸ ਨਹੀਂ ਕਰਦੇ, ਹੁਣ ਕਾਂਗਰਸ ਨਾਲ ਵੀ ਕੀਤਾ ਹੋਇਆ, ਇਹ ਇੰਡੀਆ ਅਲਾਇੰਸ ਵਿੱਚ ਵੀ ਹੈਗੇ। ਇਹ ਕਹਿੰਦੇ ਸੀ ਅਸੀਂ ਬਾਹਰੋਂ ਬੰਦਾ ਨਹੀਂ ਲਿਆਉਂਦੇ, ਇਹ ਕਹਿੰਦੇ ਸੀ ਅਸੀਂ VIP ਕਲਚਰ ਖਤਮ ਕਰ ਦਾਂਗੇ, ਇਹ ਕਹਿੰਦੇ ਜੀ ਅਸੀਂ ਕਰਪਸ਼ਨ ਨਹੀਂ ਕਰਾਂਗੇ। ਇੱਥੇ ਦੁਨੀਆ ਭਰ ਦੀ ਕਰਪਸ਼ਨ ਹੋ ਰਹੀ, ਦੁਨੀਆ ਭਰ ਦੇ ਨਸ਼ੇ ਵਿਕ ਰਹੇ। ਕਿਹੜੀ ਆਈਡੀਓਲੋਜੀ ਪਰ ਭਗਵੰਤ ਮਾਨ ਖੜਾ ਹੈ? ਕਰ ਕਿਆ ਰਿਹਾ ਹੈ? ਮੈਂ ਪਹਿਲਾਂ ਕਿਹਾ ਸੀ ਸ਼ਰਾਬੀ ਨੂੰ ਤਾਂ ਕੋਈ ਨਿਆਣਾ ਨਹੀਂ ਫੜਾਉਂਦਾ, ਆਪਾਂ ਪੰਜਾਬ ਸਾਂਭੀ ਜਾਂਦੇ ਹਾਂ। ਤੇ ਅੱਜ ਪੰਜਾਬ ਦਾ ਇੰਨਾ ਬੜਾ ਨੁਕਸਾਨ ਹੋ ਗਿਆ, ਪਿਛਲੇ 2 ਸਾਲ ਕਾਲੇ ਅੱਖਰਾਂ 'ਚ ਲਿਖਣ ਵਾਲੇ ਸਾਲ ਬਣ ਗਏ ਆ। ਤੇ ਜੇ ਇਹ ਹੋਰ ਥੋੜ੍ਹੀ ਦੇਰ ਰਹਿ ਗਏ ਤਾਂ ਇਹ ਪੰਜਾਬ ਨੂੰ ਬਿਲਕੁਲ ਮਲੀਆ ਮੇਟ ਕਰ ਦੇਣਗੇ। ਮੈਂ ਇਹ ਦੱਸ ਰਿਹਾ ਤੁਹਾਨੂੰ ਕਿ ਆਹ 4 ਤਰੀਕ ਲੰਘਣੀ ਹੈ, 2 ਮਹੀਨੇ ਦੇ ਵਿੱਚ ਇਹ ਜਿਹੜੀ ਸਰਕਾਰ ਹੈ ਚਲਦੀ ਹੋ ਜਾਣੀ ਹੈ, ਗਿਰ ਜਾਣੀ ਹੈ। ਪੰਜਾਬ ਦੇ ਪੁੱਤਾਂ ਦੇ ਉੱਪਰ NSA ਲੱਗ ਗਈ, ਪੰਜਾਬ ਦੇ ਪੁੱਤਾਂ ਨੂੰ ਡਿਬਰੂਗੜ੍ਹ ਦੇ ਵਿੱਚ ਭੇਜ ਦਿੱਤਾ ਗਿਆ, ਜੇਲ੍ਹਾਂ ਭਰ ਦਿੱਤੀਆਂ ਗਈਆਂ ਲਗਾਤਾਰ। ਮਾਹੌਲ ਫੇਰ ਉਹੀ 84 ਤੋਂ ਲੈ ਕੇ 95 ਤੱਕ ਦਾ ਜੋ ਦੌਰ ਪੰਜਾਬ ਨੇ ਦੇਖਿਆ, ਉਹ ਸਾਹਮਣੇ ਹੂ ਖੜਾ ਕਰ ਦਿੱਤਾ। ਇਹ ਉਸ ਮਾਹੌਲ ਦੇ ਵਿੱਚੋਂ ਕਿਵੇਂ ਗੁਜ਼ਰੇ? ਪੰਜਾਬ ਦੇ ਲੋਕ ਸੱਚੀ ਮੁੱਚੀ ਇਹਨਾਂ ਨੂੰ ਸੱਚੇ ਸਮਝ ਕੇ ਗੱਲਾਂ ਵਿੱਚ ਆ ਗਏ। ਇਹਨਾਂ ਨੇ ਲੋਕਾਂ ਨੂੰ ਬੜਾ ਭਾਰੀ ਧੋਖਾ ਦਿੱਤਾ ਹੈ। ਕਿਸਾਨੀ ਨੂੰ ਇਹ ਕਹਿੰਦਾ ਜੀ ਮੈਂ ਕਿਸਾਨ ਦਾ ਪੁੱਤ ਹੈ, ਤੁਸੀਂ ਮੈਨੂੰ ਜਿਤਾਓ। ਜਿੰਨਾ ਕਿਸਾਨੀ ਦਾ ਨੁਕਸਾਨ ਭਗਵੰਤ ਮਾਨ ਨੇ ਮੈਂ 2-3 ਮਹੀਨੇ ਮੁੱਖ ਮੰਤਰੀ ਰਿਹਾ, 17,000 ਕਰਕੇ 17,000 ਦਾ ਜਿੰਨਾ ਨਰਮਾ ਮਾਲ ਵਿੱਚ ਖਰਾਬ ਹੋਇਆ ਸੀ ਸਭ ਨੂੰ ਮੁਆਵਜ਼ਾ 17,000 ਪਲੱਸ 10% ਉਹਨਾਂ ਦੇ ਚੋਗਿਆਂ ਨੂੰ ਲੇਬਰ ਨੂੰ ਵੀ ਦਿੱਤਾ। ਤੇ ਇਸ ਬੰਦੇ ਨੇ ਕਿਹਾ ਸੀ ਮੈਂ ਮੁਰਗੀਆਂ ਦੇ ਵੀ ਦੇਵਾਂਗਾ, ਆਂਡਿਆਂ ਦੇ ਵੀ ਦੇਵਾਂਗਾ। 5 ਰੁਪਏ ਕਿਸੇ ਦੇ ਹੱਥ ਤੇ ਮੁਆਵਜ਼ਾ ਨਹੀਂ ਰੱਖਿਆ। ਮੁਆਵਜ਼ਾ 17,000 ਤੋਂ ਘਟਾ ਕੇ 6700 ਕਰਤਾ। ਕਿਸਾਨਾਂ ਦੀ ਉਹ ਕਟਾਈ ਕੀਤੀ ਹੈ ਇਹਨੇ।
ਹਰਿਆਣੇ 'ਚੋਂ ਆ ਕੇ ਇੱਧਰ ਗੋਲੀਆਂ ਚਲਾਈਆਂ, ਜੀ ਸਾਡੇ ਕਿਸਾਨ ਮਾਰਿਆ ਗਿਆ, ਸਾਡੇ ਉੱਥੇ ਨੌਜਵਾਨ ਔਰ ਕਿਸਾਨ ਫੱਟੜ ਹੋਏ, ਕਿਸੇ ਤੇ ਇਹਨੇ ਕੋਈ ਕਾਰਵਾਈ ਨਹੀਂ ਕੀਤੀ। ਜੀ ਸਿੱਖੀ ਦੇ ਖਿਲਾਫ ਇਹ ਕਹਿੰਦਾ ਸੀ ਮੈਂ ਸਿੱਖ ਹਾਂ। ਇਹਨੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਗ੍ਰੰਥੀ ਦੱਸਿਆ। ਇਹਨੇ ਐਸਜੀਪੀਸੀ ਦਾ ਐਕਟ ਅਮੈਂਡ ਕੀਤਾ, ਜਿਹੜਾ ਅੱਜ ਤੱਕ ਨਾ ਕਾਂਗਰਸ ਕਰ ਸਕੀ, ਨਾ ਬੀਜੇਪੀ ਕਰ ਸਕੀ, ਨਾ ਅੰਗਰੇਜ਼ ਕਰ ਸਕੇ। ਔਰ ਇਹ ਸੰਧੀ ਸੀ ਕਿ ਐਸਜੀਪੀਸੀ ਦਾ ਜਿਹੜਾ 1925 ਦਾ ਸਿੱਖ ਐਕਟ ਹੈ, ਉਹਨੂੰ ਤੁਸੀਂ ਅਮੈਂਡ ਨਹੀਂ ਕਰ ਸਕਦੇ ਬਿਨਾਂ ਕੌਨਫੀਡੈਂਸ ਲਏ ਵੇ ਐਸਜੀਪੀਸੀ ਨੂੰ ਜਾਂ ਸਿੱਖ ਕੌਮ ਨੂੰ। ਇਸ ਨੇ ਲੋਕਾਂ ਦੇ ਨਾਲ ਗਰਦਾਰੀ ਕੀਤੀ, ਸਿੱਖਾਂ ਦੇ ਨਾਲ, ਸਿੱਖਾਂ ਦੇ ਕਾਨੂੰਨ ਨੂੰ ਇਹਨੇ ਅਮੈਂਡ ਕੀਤਾ। ਅਜਿਹੇ ਬੰਦੇ ਨੂੰ ਕਿਆ ਰਗੜ ਕੇ ਫੋੜੇ ਪਰ ਲਾਣਾ? ਕਿੱਧਰ ਦਾ ਇਹ ਸਿੱਖ ਹੈ, ਕਿੱਧਰ ਦਾ ਇਹ ਕਿਸਾਨ ਹੈ? ਇਹ ਦੁਸ਼ਮਣ ਹੈ ਇਹਨਾਂ ਜਮਾਤਾਂ ਦਾ। ਇਸ ਬੰਦੇ ਦਾ ਕਿਆ ਦੀਨ ਧਨ ਮੈਂ ਮੈਨੂੰ ਨਹੀਂ ਪਤਾ, ਲੇਕਿਨ ਇਹ ਸਿੱਖ ਨਹੀਂ ਹੈ, ਇਹ ਕਿਸਾਨ ਨਹੀਂ ਹੈ, ਇਹ ਪੰਜਾਬ ਵਿਰੋਧੀ ਬੰਦਾ ਹੈ। ਤੁਸੀਂ ਕਹਿ ਰਹੇ ਹੋ ਕਿ ਸਿੱਖ ਨਹੀਂ, ਕਿਸਾਨ ਨਹੀਂ, ਪਰ ਮੁੱਖ ਮੰਤਰੀ ਸਾਹਿਬ ਤਾਂ ਇਹ ਕਹਿੰਦੇ ਕਿ ਅਸੀਂ ਰਾਤ ਨੂੰ 2-2 ਵਜੇ ਤੱਕ ਮੀਟਿੰਗਾਂ ਕਰਵਾਉਂਦੇ ਰਹੇ ਹਾਂ ਕਿਸਾਨਾਂ ਦੀਆਂ। ਅੱਜ ਤੱਕ ਕਿਹੜਾ ਮੁੱਖ ਮੰਤਰੀ ਜਿਹੜਾ ਰਾਤ ਨੂੰ 2-2 ਵਜੇ ਤੱਕ ਉੱਠਦਾ ਰਿਹਾ? ਹਾਲਾਂਕਿ ਅਸੀਂ ਤੁਹਾਨੂੰ ਦੇਖਦੇ ਰਹੇ ਹਾਂ, ਤੁਸੀਂ ਚੱਲਦੇ ਫਿਰਦੇ ਰਹੇ ਹੋਗੇ। ਉਹ ਕਹਿੰਦਾ ਜੀ ਮੈਂ ਵਕੀਲ ਬਣਿਆ, ਇਹੀ ਕਹਿੰਦਾ ਕਿਸਾਨਾਂ ਦਾ। ਇਹੋ ਜਿਹੇ ਮਾੜੇ ਵਕੀਲ ਤੇ ਕਿਆ ਕਰਾਉਣਾ ਹੈ ਜਿਹੜਾ ਸਾਰੇ ਕੇਸ ਹਾਰ ਜਾਵੇ? ਉਹ ਇਹੋ ਜਿਹੇ ਵਕੀਲ ਨੂੰ ਕਰਨਾ ਚਾਹੀਦਾ ਹੈ। ਅਜਿਹੇ ਮੀਡੀਏਟਰ, ਇਹੋ ਜਿਹੇ ਲੀਡਰ ਤੋਂ ਕਿਆ ਕਰਾਉਣਾ ਜਿਹੜਾ ਆਪਣੇ ਬੰਦਿਆਂ ਪਰ ਤਾਂ ਚਲਵਾਵੇ ਗੋਲੀਆਂ, ਉਹਨਾਂ ਨੂੰ ਕਰੇ ਫੱਟੜ, ਉਹਨਾਂ ਪਰ ਅਥਰੂ ਗੈਸ ਚੱਲੇ ਤੇ ਦੂਜਿਆਂ ਤੇ ਕੋਈ ਕਾਰ ਵੀ ਨਾ ਬਾਈ ਨਾ ਕਰੇ। ਅਜੇ ਜਿਹੜਾ ਜਲੰਧਰ ਸੀਟ ਆ, ਇਸ ਨੂੰ ਕਾਫੀ ਹੌਟ ਸੀਟ ਮੰਨਿਆ ਗਿਆ। ਜਦੋਂ ਬਾਈ ਇਲੈਕਸ਼ਨ ਹੋਈ ਉਦੋਂ ਚੌਧਰੀ ਪਰਿਵਾਰ ਤੁਹਾਡੇ ਨਾਲ ਹਿੱਕ ਠੋਕ ਕੇ ਖੜਾ ਸੀ, ਚੌਧਰੀ ਪਰਿਵਾਰ ਨੂੰ ਟਿਕਟ ਦਿੱਤੀ ਗਈ। ਇਸ ਵਾਰ ਜਿਹੜਾ ਕਿ ਉਹ ਵੀ ਬਦਲ ਚੁੱਕੇ ਨੇ। ਇਹ ਚੌਧਰੀ ਪਰਿਵਾਰ ਦੇ ਨਾਲ ਮੈਂ ਖੜਾ ਸੀ ਇੱਕ ਠੋਕ ਕੇ ਜਦੋਂ ਉਹਨਾਂ ਨੂੰ ਟਿਕਟ ਮਿਲੀ। ਇਸ ਮੌਕੇ ਦੀ ਸਰਕਾਰ ਨੂੰ ਕਿਵੇਂ ਦੇਖਦੇ ਹੋ? ਜਿਹੜੇ ਵੱਡੇ ਵੱਡੇ ਵਾਅਦੇ ਗਰੰਟੀਆਂ ਦੇ ਕੇ ਸਰਕਾਰ ਆਈ, ਉਹ ਗਰੰਟੀਆਂ ਦੇ ਵਿੱਚੋਂ ਕਿੰਨੀਆਂ ਗਰੰਟੀਆਂ ਪੂਰੀਆਂ ਹੋਈਆਂ? ਕਿਉਂਕਿ ਤੁਸੀਂ ਇੱਕ ਚੋਣ ਕੰਪੇਨ ਕਰ ਰਹੇ ਹੋ, ਲੋਕਾਂ ਦੇ ਵਿੱਚ ਵਿਚਰਦੇ ਹੋ। 26 ਜਨਵਰੀ ਦਾ ਤੇ 15 ਅਗਸਤ ਦਾ ਇੱਕ ਐਸਾ ਦਿਨ ਹੁੰਦਾ ਸੰਵਿਧਾਨ ਦਾ, ਜਦੋਂ ਮੁੱਖ ਮੰਤਰੀ ਸਟੇਜ ਤੇ ਖੜ ਕੇ ਆਪਣੀਆਂ ਸਰਕਾਰ ਦੀਆਂ ਉਪਲਬਧੀਆਂ ਗਿਣਾਉਂਦਾ ਹੈ। ਪਰ ਮੁੱਖ ਮੰਤਰੀ ਕੋਲ ਕੋਈ ਸਰਕਾਰ ਦੀ ਉਪਲਬਧੀ ਗਿਣਾਉਣ ਨੂੰ ਹੈ ਹੀ ਨਹੀਂ ਸੀ, ਉਹ ਆਪਣੀ ਉਪਲਬਧੀ ਗਿਣਾਉਣ ਲੱਗ ਗਿਆ। ਕਹਿੰਦਾ ਜੀ ਮੇਰੇ ਖੁਸ਼ੀ ਆਉਣ ਵਾਲੀ ਹੈ। ਉਹ ਯਾਰ ਤੂੰ ਸਰਕਾਰ ਦੀ ਗੱਲ ਕਰ। ਥੋੜੇ ਦਿਨਾਂ ਬਾਅਦ ਉਹਦੇ ਬੱਚਾ ਹੋਇਆ ਤਾਂ ਮੈਨੂੰ ਪੱਤਰਕਾਰ ਕਹਿੰਦੇ ਬਈ ਜੀ ਇਹਨਾਂ ਦੇ ਬੱਚਾ ਹੋਇਆ, ਤੁਹਾਡਾ ਕਿਆ ਕਹਿਣਾ? ਮੈਂ ਕਿਹਾ ਜੀ ਉਹਨਾਂ ਨੇ ਐਲਾਨ ਕੀਤਾ ਸੀ ਕਿ ਬੱਚਾ ਹੋਣਾ ਹੈ ਤੇ ਅੱਜ ਬੱਚਾ ਹੋਇਆ, ਮੈਂ ਉਹਨਾਂ ਨੂੰ ਵਧਾਈ ਦਿੰਦਾ। ਪਰ 2 ਸਾਲ ਤੋਂ ਪਹਿਲੇ ਹੀ ਐਲਾਨ ਹੈ ਜਿਹੜਾ ਉਹਨਾਂ ਦਾ ਪੂਰਾ ਹੋਇਆ, ਹੋਰ ਤਾਂ ਕੁਝ ਕੀਤਾ ਨਹੀਂ। ਕਿ ਤੁਸੀਂ ਕਹਿੰਦੇ ਹੋ ਕਿ ਆਮ ਆਦਮੀ ਨੇ ਕੀ ਕੀਤਾ? ਇਹਨਾਂ ਨੇ 2 ਸਾਲ ਦੇ ਵਿੱਚ ਨੁਕਸਾਨ ਕੀਤਾ ਪੰਜਾਬ ਦਾ। 80,000 ਕਰੋੜ ਕਰਜ਼ਾ ਲੈ ਲਿਆ, 1 ਰੁਪਈਆ ਥੱਲੇ ਕਿਤੇ ਲੱਗਿਆ ਵਾ ਨਹੀਂ ਲੱਗਦਾ। ਇਸ ਕਰਕੇ ਇਹਨਾਂ ਨੇ ਸਾਡੇ ਪੈਸੇ ਜਹਾਜ਼ਾਂ ਦੇ ਧੂਏ 'ਚ ਰੋਲਤੇ। ਇਹਨਾਂ ਨੇ ਆਮ ਆਦਮੀ ਪਾਰਟੀ ਦੀ ਮਸ਼ਹੂਰੀਆਂ ਕਰਨ ਵਾਸਤੇ ਸਾਡਾ ਪੈਸਾ ਖਤਮ ਕਰਤਾ। ਇਹ ਲੋਕ ਕਿਸੇ ਤਰ੍ਹਾਂ ਵੀ ਪੰਜਾਬ ਦੇ ਪ੍ਰਸ਼ਾਸਕ ਰਾਜੇ ਜਾਂ ਮੁੱਖ ਮੰਤਰੀ ਰਹਿਣ ਦੇ ਕਾਬਿਲ ਨਹੀਂ ਹੈ। ਜਿਹੜੇ ਕਹਿੰਦੇ ਸੀ ਖੜਾਂਗੇ ਨਾ ਤੇਰੇ ਛੱਡ ਕੇ ਮੈਦਾਨ ਭੱਜ ਗਏ, ਤੁਸੀਂ ਵੀ ਪਿਛਲੀ ਇੰਟਰਵਿਊ ਦੇ ਵਿੱਚ ਇੱਕ ਜ਼ਿਕਰ ਕੀਤਾ, ਉਹ ਕਿਹੜੇ ਬੰਦੇ ਸੀ ਜਿਹੜੇ ਮੈਦਾਨ ਛੱਡ ਕੇ ਭੱਜ ਗਏ? ਮੌਸਮ ਵਾਂਗੂ ਬਦਲ ਗਏ, ਅਸੀਂ ਰੁੱਖਾਂ ਵਾਂਗੂ ਖੜੇ ਰਹੇ। ਲੋਕ ਉਸੇ ਤਰ੍ਹਾਂ ਖੜੇ ਆ ਰੁੱਖਾਂ ਵਾਂਗੂ, ਲੋਕ ਪਾਰਟੀ ਦੀ ਮਦਦ ਕਰ ਰਹੇ ਆ। ਜਿਵੇਂ ਪੰਜਾਬ ਦੇ ਮੌਸਮ ਬਦਲ ਰਹੇ ਨੇ, ਉਵੇਂ ਜ਼ਿਕਰੀ ਸਿਆਸਤਦਾਨ ਵੀ ਬਦਲ ਰਹੇ ਨੇ। ਤੁਹਾਡੇ ਅਜ਼ੀਜ਼ ਰਹੇ ਦਲਵੀਰ ਸਿੰਘ ਗੋਲਡੀ, ਉਹ ਵੀ ਆਮ ਆਦਮੀ ਪਾਰਟੀ ਚਲੇ ਗਏ। ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਦੇ ਵੱਲੋਂ ਕੱਲ ਇੱਕ ਕੰਪੇਨ ਕਰੀ ਜਾ ਰਹੀ ਸੀ, ਕਹਿ ਰਹੇ ਸੀ ਕਿ ਦੂਜੀਆਂ ਪਾਰਟੀਆਂ ਨੂੰ ਲੀਡਰ ਹੀ ਨਹੀਂ ਮਿਲ ਰਹੇ, ਉਹ ਸਾਡੇ ਤੋਂ ਮੰਗ ਰਹੇ ਨੇ ਲੀਡਰ। ਕਹਿੰਦੇ ਛੱਜ ਤਾਂ ਬੋਲੇ, ਛਾਨਣੇ ਵੀ ਬੋਲੇ। ਤੁਸੀਂ ਦੱਸੋ, ਇੱਥੇ ਬਾਈ ਇਲੈਕਸ਼ਨ ਆਈ, ਇਹਨਾਂ ਨੂੰ ਬੰਦਾ ਨਹੀਂ ਮਿਲਿਆ, ਇਹਨਾਂ ਨੇ ਕਾਂਗਰਸ ਚੋਂ ਰਿੰਕੂ ਲਿਆ। ਉਸ ਤੋਂ ਬਾਅਦ ਹੁਣ ਫੇਰ ਰਿੰਕੂ ਇਹਨਾਂ ਨੂੰ ਛੱਡ ਕੇ ਚਲੇ ਗਿਆ, ਫੇਰ ਬੰਦਾ ਨਹੀਂ ਮਿਲਿਆ, ਇਹਨਾਂ ਨੇ ਅਕਾਲੀਆਂ ਚੋਂ ਰਿੰਕੂ ਲਿਆ। ਮੈਂ ਪਹਿਲਾਂ ਕਿਹਾ ਸੀ ਸ਼ਰਾਬੀ ਨੂੰ ਤਾਂ ਕੋਈ ਨਿਆਣਾ ਨਹੀਂ ਫੜਾਉਂਦਾ, ਆਪਾਂ ਪੰਜਾਬ ਸਾਂਭੀ ਜਾਂਦੇ ਹਾਂ। ਤੇ ਅੱਜ ਪੰਜਾਬ ਦਾ ਇੰਨਾ ਬੜਾ ਨੁਕਸਾਨ ਹੋ ਗਿਆ। ਪਿਛਲੇ 2 ਸਾਲ ਕਾਲੇ ਅੱਖਰਾਂ 'ਚ ਲਿਖਣ ਵਾਲੇ ਸਾਲ ਬਣ ਗਏ, ਤੇ ਜੇ ਇਹ ਹੋਰ ਥੋੜੀ ਦੇਰ ਰਹਿ ਗਏ ਤਾਂ ਇਹ ਪੰਜਾਬ ਨੂੰ ਬਿਲਕੁਲ ਮੜੀਆ ਮੀਟ ਕਰ ਦੇਣਗੇ। ਇਹਨਾਂ ਨੇ ਲੋਕਾਂ ਨੂੰ ਬੜਾ ਭਾਰੀ ਧੋਖਾ ਦਿੱਤਾ ਹੈ। ਕਿਸਾਨੀ ਨੂੰ ਇਹ ਕਹਿੰਦਾ ਜੀ ਮੈਂ ਕਿਸਾਨ ਦਾ ਪੁੱਤ ਹਾਂ, ਤੁਸੀਂ ਮੈਨੂੰ ਜਿਤਾਓ। ਜਿੰਨਾ ਕਿਸਾਨੀ ਦਾ ਨੁਕਸਾਨ ਭਗਵੰਤ ਮਾਨ ਨੇ ਕੀਤਾ ਕਦੇ ਕਿਸੇ ਨੇ ਨਹੀਂ ਕੀਤਾ। ਤੇ ਇਸ ਬੰਦੇ ਨੇ ਕਿਹਾ ਸੀ ਮੈਂ ਮੁਰਗੀਆਂ ਦੇ ਵੀ ਦੇਵਾਂਗਾ, ਆਂਡਿਆਂ ਦੇ ਵੀ ਦੇਵਾਂਗਾ। 5 ਰੁਪਏ ਕਿਸੇ ਦੇ ਹੱਥ ਦੇ ਮੁਆਵਜ਼ਾ ਨਹੀਂ ਰੱਖਿਆ।
ਮੁਆਵਜ਼ਾ 17,000 ਤੋਂ ਘਟਾ ਕੇ 6700 ਕਰਤਾ। ਸਿੱਖੀ ਦੇ ਖਿਲਾਫ ਇਹ ਕਹਿੰਦਾ ਸੀ ਮੈਂ ਸਿੱਖ ਹੈ। ਇਹਨੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਗ੍ਰੰਥੀ ਦੱਸਿਆ। ਸਿੱਖਾਂ ਦੇ ਕਾਨੂੰਨ ਨੂੰ ਇਹਨੇ ਅਮੈਂਡ ਕੀਤਾ। ਅਜਿਹੇ ਬੰਦੇ ਨੂੰ ਕਿਆ ਰਗੜ ਕੇ ਫੋੜੇ ਪਰ ਲਾਣਾ, ਕਿੱਧਰ ਦਾ ਇਹ ਸਿੱਖ ਹੈ? ਸਿਰ ਤੇ ਤਾਜ ਵੇਖਣ ਨੂੰ ਜਵਾਨਾ ਰੁਕ ਗਿਆ ਏ, ਫਿਰ ਉਹੀ ਪਰਵਾਜ਼ ਵੇਖਣ ਨੂੰ। ਤਾਂ ਵਾਕਈ ਜਿਹੜਾ ਕਿ ਜਵਾਨਾ ਇੱਕ ਸਮੇਂ ਦੇ ਲਈ ਰੁਕ ਗਿਆ ਸੀ ਕਿ ਸਰਦਾਰ ਚਰਨਜੀਤ ਸਿੰਘ ਚੰਨੀ ਜਿਹੜੇ ਕਿ ਸਾਬਕਾ ਮੁੱਖ ਮੰਤਰੀ ਨੇ, ਫਿਰ ਕਦੋਂ ਲੋਕਾਂ ਦੇ ਵਿੱਚ ਵਿਚਰਨਗੇ, ਕਦੋਂ ਜਿਹੜਾ ਕਿ ਸਾਡੇ ਮੁੱਦਿਆਂ ਦੀ ਗੱਲ ਕਰਨਗੇ। ਤਾਂ ਸਾਡੇ ਨਾਲ ਅੱਜ ਸਾਬਕਾ ਸੀਐਮ ਮੌਜੂਦ ਨੇ। ਚੰਨੀ ਸਾਹਿਬ ਬਹੁਤ ਸਵਾਗਤ ਆ। ਵਾਹਿਗੁਰੂ ਜੀ ਕਾ ਖਾਲਸਾ। ਧੰਨਵਾਦ। ਜਿਵੇਂ ਮੈਂ ਸ਼ੁਰੂਆਤ ਦੇ ਵਿੱਚ ਕਿਹਾ ਕਿ ਕਲੇਜੇ ਤੀਰ ਵੇਖਣ ਨੂੰ, ਸਿਰ ਤੇ ਤਾਜ ਵੇਖਣ ਨੂੰ ਜਵਾਨਾ ਰੁਕ ਗਿਆ ਏ, ਫਿਰ ਉਹੀ ਪਰਵਾਜ਼ ਵੇਖਣ ਨੂੰ। ਵਾਕਈ ਜਵਾਨਾ ਰੁਕ ਗਿਆ ਸੀ ਇੱਕ ਸਮੇਂ ਦੇ ਲਈ। ਪਰਮਾਤਮਾ ਦੀ ਮੌਜ ਹੁੰਦੀ ਹੈ, ਉਹ ਜਿੱਥੇ ਰੱਖਦਾ ਉੱਥੇ ਬੰਦੇ ਨੂੰ ਰਹਿਣਾ ਚਾਹੀਦਾ। ਤਾਂ ਇੱਕ ਵਾਰ ਜ਼ਰੂਰ ਹਾਰ ਦੇ ਕਾਰਨ ਔਰ ਕੰਮ ਨਹੀਂ ਸੀ ਲੋਕਾਂ ਵਾਸਤੇ, ਲੇਕਿਨ ਮੈਂ ਫਿਰ ਵੀ ਲੋਕਾਂ 'ਚ ਵਿਚਰਦਾ ਰਿਹਾ ਤੇ ਅੱਜ ਫਿਰ ਮੌਕਾ ਲੋਕ ਔਰ ਪਰਮਾਤਮਾ ਵੱਲੋਂ ਦਿੱਤਾ ਜਾ ਰਿਹਾ ਹੈ ਤੇ ਇਲੈਕਸ਼ਨ ਦਾ ਟਿਕਟ ਮਿਲਿਆ। ਜਲੰਧਰ ਵਿੱਚ ਆਇਆ, ਵੱਡਾ ਉਤਸ਼ਾਹ ਜਿਹੜਾ ਹੈ ਲੋਕਾਂ ਦਾ ਦੇਖਣ ਨੂੰ ਮਿਲ ਰਿਹਾ ਇੱਥੇ ਤੇ ਲੋਕ ਆਪ ਉਮੜ ਕੇ ਮੀਟਿੰਗਾਂ ਕਰਾ ਰਹੇ। ਮੇਰੀ ਇਲੈਕਸ਼ਨ ਲੋਕ ਹੀ ਚਲਾ ਰਹੇ, ਮੈਂ ਨਹੀਂ ਚਲਾ ਰਿਹਾ ਤੇ ਵੱਡੇ ਪੱਧਰ ਤੇ ਮੈਨੂੰ ਰੁਝਾਨ ਦਿਖ ਰਿਹਾ। ਚੰਨੀ ਸਾਹਿਬ, ਜਿਹੜਾ ਜਲੰਧਰ ਸੀਟ ਆ ਇਸ ਨੂੰ ਕਾਫੀ ਹੌਟ ਸੀਟ ਮੰਨਿਆ ਗਿਆ। ਜਦੋਂ ਬਾਈ ਇਲੈਕਸ਼ਨ ਹੋਈ ਉਦੋਂ ਚੌਧਰੀ ਪਰਿਵਾਰ ਤੁਹਾਡੇ ਨਾਲ ਹਿੱਕ ਠੋਕ ਕੇ ਖੜਾ ਸੀ। ਚੌਧਰੀ ਪਰਿਵਾਰ ਨੂੰ ਟਿਕਟ ਦਿੱਤੀ ਗਈ। ਇਸ ਵਾਰ ਜਿਹੜਾ ਕਿ ਉਹ ਵੀ ਬਦਲ ਚੁੱਕੇ ਨੇ। ਇਹ ਚੌਧਰੀ ਪਰਿਵਾਰ ਦੇ ਨਾਲ ਮੈਂ ਖੜਾ ਸੀ ਇੱਕ ਠੋਕ ਕੇ। ਜਦੋਂ ਉਹਨਾਂ ਨੂੰ ਟਿਕਟ ਮਿਲੀ ਤਾਂ ਉਹਨਾਂ ਨੇ ਮੈਨੂੰ ਕਿਹਾ ਸੀ ਕਿ ਅਸੀਂ ਤੁਹਾਡੇ ਘਰ ਆਉਣਾ ਹੈ ਤੁਹਾਨੂੰ ਕਹਿਣ ਵਾਸਤੇ। ਮੈਂ ਕਿਹਾ ਵੀ ਤੁਹਾਨੂੰ ਆਉਣ ਦੀ ਕੀ ਲੋੜ ਹੈ, ਤੁਹਾਨੂੰ ਪਾਰਟੀ ਨੇ ਟਿਕਟ ਦੇ ਦਿੱਤੀ, ਮੈਂ ਆ ਰਿਹਾ। ਤੇ ਮੈਂ ਇੱਥੇ ਆ ਕੇ ਉਹਨਾਂ ਦੀ ਪੂਰੀ ਮਦਦ ਕੀਤੀ। ਲੇਕਿਨ ਉਹ ਕਿਸੇ ਮੈਨੂੰ ਇਹ ਲੱਗਦਾ ਕਿ ਉਹ ਸਿਰਫ ਇੰਨਾ ਹੀ ਚਾਹੁੰਦੇ ਕਿ ਉਹਨਾਂ ਦੇ ਪਰਿਵਾਰ ਵਿੱਚ ਹੀ ਸਭ ਕੁਝ ਰਹੇ। ਉਹਨਾਂ ਦੇ ਪਰਿਵਾਰ 'ਚ ਇੱਕ MLA ਹੈਗਾ ਤੇ MP ਵੀ ਪਹਿਲਾਂ ਰਿਹਾ ਤੇ ਹੁਣ ਮਾਤਾ ਜੀ ਬਜ਼ੁਰਗ ਵੀ ਹੋ ਗਏ ਹੈ। ਸੋ ਜ਼ਰੂਰੀ ਨਹੀਂ ਸੀ ਕਿ ਉਹਨਾਂ ਨੂੰ ਟਿਕਟ ਮਿਲਦਾ। ਉਹਨਾਂ ਨੂੰ ਇਹ ਰੀਕਨਸਾਈਲ ਕਰਨਾ ਚਾਹੀਦਾ ਸੀ ਤੇ ਅੱਗੇ ਵਧਣਾ ਚਾਹੀਦਾ ਸੀ। ਚੰਨੀ ਸਾਹਿਬ, ਮੌਕੇ ਦੀ ਸਰਕਾਰ ਨੂੰ ਕਿਵੇਂ ਦੇਖਦੇ ਹੋ? ਜਿਹੜੇ ਵੱਡੇ ਵਾਅਦੇ ਗਰੰਟੀਆਂ ਦੇ ਕੇ ਸਰਕਾਰ ਆਈ, ਉਹ ਗਰੰਟੀਆਂ ਦੇ ਵਿੱਚੋਂ ਕਿੰਨੀਆਂ ਗਰੰਟੀਆਂ ਪੂਰੀਆਂ ਹੋਈਆਂ? ਕਿਉਂਕਿ ਤੁਸੀਂ ਇੱਕ ਚੋਣ ਕੰਪੇਨ ਕਰ ਰਹੇ ਹੋ, ਲੋਕਾਂ ਦੇ ਵਿੱਚ ਵਿਚਰਦੇ ਹੋ। ਪਿਛਲੀ 26 ਜਨਵਰੀ ਨੂੰ ਮੈਂ ਦੇਖਿਆ ਸੀ ਕਿ 26 ਜਨਵਰੀ ਦਾ ਤੇ 15 ਅਗਸਤ ਦਾ ਇੱਕ ਐਸਾ ਦਿਨ ਹੁੰਦਾ ਸੰਵਿਧਾਨ ਦਾ ਜਦੋਂ ਮੁੱਖ ਮੰਤਰੀ ਸਟੇਜ ਤੇ ਖੜ ਕੇ ਆਪਣੀਆਂ ਸਰਕਾਰ ਦੀਆਂ ਉਪਲਬਧੀਆਂ ਗਿਣਾਉਂਦਾ। ਪਰ ਮੁੱਖ ਮੰਤਰੀ ਕੋਲ ਕੋਈ ਸਰਕਾਰ ਦੀ ਉਪਲਬਧੀ ਗਿਣਾਉਣ ਨੂੰ ਹੈ ਹੀ ਨਹੀਂ ਸੀ। ਉਹ ਆਪਣੀ ਉਪਲਬਧੀ ਗਿਣਾਉਣ ਲੱਗ ਗਿਆ। ਕਹਿੰਦਾ ਜੀ ਮੇਰੇ ਖੁਸ਼ੀ ਆਉਣ ਵਾਲੀ ਹੈ। ਉਹ ਯਾਰ ਤੂੰ ਸਰਕਾਰ ਦੀ ਗੱਲ ਕਰ। ਥੋੜੇ ਦਿਨਾਂ ਬਾਅਦ ਉਹਦੇ ਬੱਚਾ ਹੋਇਆ ਤਾਂ ਮੈਨੂੰ ਪੱਤਰਕਾਰ ਕਹਿੰਦੇ ਬਈ ਜੀ ਉਹਨਾਂ ਦੇ ਬੱਚਾ ਹੋਇਆ, ਤੁਹਾਡਾ ਕਿਆ ਕਹਿਣਾ? ਮੈਂ ਕਿਹਾ ਜੀ ਉਹਨਾਂ ਨੇ ਐਲਾਨ ਕੀਤਾ ਸੀ ਕਿ ਬੱਚਾ ਹੋਣਾ ਤੇ ਅੱਜ ਬੱਚਾ ਹੋਇਆ, ਮੈਂ ਉਹਨਾਂ ਨੂੰ ਵਧਾਈ ਦਿੰਦਾ। ਪਰ 2 ਸਾਲ 'ਚ ਪਹਿਲੇ ਹੀ ਐਲਾਨ ਹੈ ਜਿਹੜਾ ਉਹਨਾਂ ਦਾ ਪੂਰਾ ਹੋਇਆ, ਹੋਰ ਤਾਂ ਕੁਝ ਕੀਤਾ ਨਹੀਂ। ਤੁਸੀਂ ਤਾਂ ਮੈਨੂੰ ਦੱਸੋ, ਕਿਸੇ ਪੰਚਾਇਤ ਦੇ ਹੱਥ ਤੇ 5 ਰੁਪਏ ਨਹੀਂ ਰੱਖੇ, ਕਿਸੇ ਕਾਰਪੋਰੇਸ਼ਨ ਨੂੰ ਪੈਸੇ ਨਹੀਂ ਦਿੱਤੇ, ਔਰ ਬਾਹਰ ਕਿਸ ਤਰ੍ਹਾਂ ਕੂੜਾ ਪਿਆ ਜਲੰਧਰ ਦੇ ਵਿੱਚ। ਨਸ਼ਿਆਂ ਦੀ ਇੰਨੀ ਭਰਮਾਰ ਹੋ ਗਈ ਹੈ। ਇਹ ਕਹਿੰਦੇ ਸੀ ਅਸੀਂ ਇਨਕਲਾਬੀ ਹੈ, ਨਸ਼ਾ ਖਤਮ ਕਰ ਦਾਂਗੇ। ਇੱਥੇ ਜਲੰਧਰ ਦੇ ਵਿੱਚ ਸਭ ਤੋਂ ਬੜਾ ਇਸ਼ੂ ਹੀ ਨਸ਼ਿਆਂ ਦਾ ਹੈ। ਮਾਵਾਂ ਭੈਣਾਂ ਬੱਚੇ ਨੌਜਵਾਨ ਮੁੰਡੇ ਮੇਰੇ ਸਾਹਮਣੇ ਖੜੇ ਹੋ ਜਾਂਦੇ ਜੀ ਸਾਡਾ ਨਸ਼ਾ ਖਤਮ ਕਰੋ। ਇਸ ਤਰੀਕੇ ਦੇ ਨਾਲ ਇੱਥੇ ਇਹਨਾਂ ਦੇ ਆਪਣੇ ਲੀਡਰ ਨਸ਼ਾ ਬਕਵਾ ਰਹੇ ਹੈ, ਜਿਹਦੇ ਕਰਕੇ ਇੱਥੇ ਅਰਾਜਕਤਾ ਫੈਲੀ ਹੋਈ ਹੈ। ਲੁੱਟਾਂ ਖੋਹਾਂ ਹੋ ਰਹੀਆਂ ਇੱਥੇ, ਦੜਾ ਸੱਟਾ ਚੱਲਦਾ ਇੱਥੇ, ਲਾਟਰੀ ਦਾ ਸਿਸਟਮ ਚੱਲਦਾ। ਜਿੰਨੀਆਂ ਕੁਰੀਤੀਆਂ ਸਮਾਜ ਦੇ ਵਿੱਚ ਹੋ ਸਕਦੀਆਂ ਉਸ ਤੋਂ ਵੀ ਜ਼ਿਆਦਾ ਇੱਥੇ ਜਲੰਧਰ ਦੇ ਵਿੱਚ ਇਹਨਾਂ ਦੇ ਆਪਣੇ ਲੀਡਰਾਂ ਵੱਲੋਂ ਫੈਲਾਈਆਂ ਜਾ ਰਹੀਆਂ, ਜਿਹਦੇ ਨਾਲ ਲੋਕ ਬੜੇ ਤੰਗ ਹੈ। ਤੇ ਇਸ ਕਰਕੇ ਕਿ ਤੁਸੀਂ ਕਹਿੰਦੇ ਹੋ ਕਿ ਆਮ ਆਦਮੀ ਨੇ ਕੀ ਕੀਤਾ, ਇਹਨਾਂ ਨੇ 2 ਸਾਲ ਦੇ ਵਿੱਚ ਨੁਕਸਾਨ ਕੀਤਾ ਪੰਜਾਬ ਦਾ। 80,000 ਕਰੋੜ ਕਰਜ਼ਾ ਲੈ ਲਿਆ, 1 ਰੁਪਈਆ ਥੱਲੇ ਕਿਤੇ ਲੱਗਿਆ ਵਾ ਨਹੀਂ ਲੱਗਦਾ। ਇਸ ਕਰਕੇ ਇਹਨਾਂ ਨੇ ਸਾਡੇ ਪੈਸੇ ਜਹਾਜ਼ਾਂ ਦੇ ਧੂਏ 'ਚ ਰੋਲਤੇ। ਇਹਨਾਂ ਨੇ ਆਮ ਆਦਮੀ ਪਾਰਟੀ ਦੀ ਮਸ਼ਹੂਰੀਆਂ ਕਰਨ ਵਾਸਤੇ ਸਾਡਾ ਪੈਸਾ ਖਤਮ ਕਰਤਾ। ਇਹ ਲੋਕ ਕਿਸੇ ਤਰ੍ਹਾਂ ਵੀ ਪੰਜਾਬ ਦੇ ਪ੍ਰਸ਼ਾਸਕ ਰਾਜੇ ਜਾਂ ਮੁੱਖ ਮੰਤਰੀ ਰਹਿਣ ਦੇ ਕਾਬਿਲ ਨਹੀਂ ਹੈ। ਜਿਹੜੇ ਕਹਿੰਦੇ ਸੀ ਖੜਾਂਗੇ ਨਾ ਤੇਰੇ ਛੱਡ ਕੇ ਮੈਦਾਨ ਭੱਜ ਗਏ, ਤੁਸੀਂ ਵੀ ਪਿਛਲੀ ਇੰਟਰਵਿਊ ਦੇ ਵਿੱਚ ਇੱਕ ਜ਼ਿਕਰ ਕੀਤਾ, ਤਾਂ ਕਿਹੜੇ ਬੰਦੇ ਸੀ ਜਿਹੜੇ ਮੈਦਾਨ ਛੱਡ ਕੇ ਭੱਜ ਗਏ? ਨਹੀਂ, ਉਹ ਤਾਂ ਕਿਸੇ ਨੇ ਇਹਦੇ ਬਾਰੇ ਪੁੱਛਿਆ ਸੀ, ਚੌਧਰੀ ਬਾਰੇ। ਜਾਂ ਸਾਡੇ ਅਸਲ ਦੇ ਵਿੱਚ
2-3 ਲੀਡਰ ਜ਼ਰੂਰ ਗਏ ਹੈ, ਵਰਕਰ ਕੋਈ ਨਹੀਂ ਖੜਾ, ਲੋਕ ਉੱਥੇ ਖੜੇ ਹੈ। ਕਹਿੰਦਾ ਉਹ ਮੌਸਮ ਵਾਂਗੂ ਬਦਲ ਗਏ, ਅਸੀਂ ਰੁੱਖਾਂ ਵਾਂਗੂ ਖੜੇ ਰਹੇ। ਲੋਕ ਉਸੇ ਤਰ੍ਹਾਂ ਖੜੇ ਹੈ ਰੁੱਖਾਂ ਵਾਂਗੂ। ਲੋਕ ਪਾਰਟੀ ਦੀ ਮਦਦ ਕਰ ਰਹੇ ਹੈ। ਕਿਸੇ ਲੋਕਾਂ ਨੇ ਸਾਬਤ ਕਰਤਾ ਕਿ ਅਸੀਂ ਤੁਹਾਨੂੰ ਲੀਡਰ ਬਣਾਉਂਦੇ ਹੋ, ਤੁਸੀਂ ਸਾਨੂੰ ਵੋਟਰ ਨਹੀਂ ਬਣਾਉਂਦੇ। ਤੇ ਲੋਕ ਨੇ ਇਹ ਵੀ ਸਾਬਤ ਕਰਤਾ ਕਿ ਜੇ ਤੁਸੀਂ ਬਦਲੋਗੇ ਤਾਂ ਅਸੀਂ ਨਹੀਂ ਬਦਲਦੇ, ਅਸੀਂ ਆਪਣੀ ਪਾਰਟੀ ਔਰ ਸਮਾਜ ਔਰ ਲੋਕਾਂ ਦੀ ਬਿਹਤਰੀ ਵਾਸਤੇ ਖੜੇ ਹਾਂ। ਜਿਵੇਂ ਪੰਜਾਬ ਦੇ ਮੌਸਮ ਬਦਲ ਰਹੇ ਨੇ, ਉਵੇਂ ਜ਼ਿਕਰੀ ਸਿਆਸਤਦਾਨ ਵੀ ਬਦਲ ਰਹੇ ਨੇ। ਤੁਹਾਡੇ ਅਜ਼ੀਜ਼ ਰਹੇ ਦਲਵੀਰ ਸਿੰਘ ਗੋਲਡੀ, ਉਹ ਵੀ ਆਮ ਆਦਮੀ ਪਾਰਟੀ 'ਚ ਚਲੇ ਗਏ। ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਦੇ ਵੱਲੋਂ ਕੱਲ ਇੱਕ ਕੰਪੇਨ ਕਰੀ ਜਾ ਰਹੀ ਸੀ, ਕਹਿ ਰਹੇ ਸੀ ਕਿ ਦੂਜੀਆਂ ਪਾਰਟੀਆਂ ਨੂੰ ਲੀਡਰ ਹੀ ਨਹੀਂ ਮਿਲ ਰਹੇ, ਉਹ ਸਾਡੇ ਤੋਂ ਮੰਗ ਰਹੇ ਨੇ ਲੀਡਰ। ਭਗਵੰਤ ਮਾਨ ਕਹਿ ਰਿਹਾ ਸੀ ਇਹ ਕਹਿੰਦੇ ਛੱਜ ਤਾਂ ਬੋਲੇ, ਛਾਨਣੀ ਵੀ ਬੋਲੇ। ਤੁਸੀਂ ਦੱਸੋ, ਇੱਥੇ ਬਾਈ ਇਲੈਕਸ਼ਨ ਆਈ, ਇਹਨਾਂ ਨੂੰ ਬੰਦਾ ਨਹੀਂ ਮਿਲਿਆ, ਇਹਨਾਂ ਨੇ ਕਾਂਗਰਸ ਚੋਂ ਰਿੰਕੂ ਲਿਆ। ਉਸ ਤੋਂ ਬਾਅਦ ਹੁਣ ਫੇਰ ਰਿੰਕੂ ਇਹਨਾਂ ਨੂੰ ਛੱਡ ਕੇ ਚਲੇ ਗਿਆ, ਫੇਰ ਬੰਦਾ ਨਹੀਂ ਮਿਲਿਆ, ਇਹਨਾਂ ਨੇ ਅਕਾਲੀਆਂ ਚੋਂ ਢੀਨੂ ਲਿਆ। ਆ ਹੁਸ਼ਿਆਰਪੁਰ ਦੇ ਵਿੱਚ ਇਹ ਚੱਬੇਵਾਲ ਨੂੰ ਕਾਂਗਰਸ ਚੋਂ ਲਿਆ ਕੇ ਖੜਾ ਕੀਤਾ ਹੈ। ਫਤਿਹਗੜ੍ਹ ਸਾਹਿਬ ਦੇ ਵਿੱਚ ਕਾਂਗਰਸ ਚੋਂ ਜੀਪੀ ਨੂੰ ਜਾ ਕੇ ਖੜਾ ਕੀਤਾ ਹੈ। ਮੈਂ ਪੁੱਛਣਾ ਚਾਹੁੰਦਾ ਹਾਂ ਕਿ ਬੰਦੇ ਤਾਂ ਤੁਹਾਨੂੰ ਨਹੀਂ ਮਿਲ ਰਹੇ, ਪਰ ਮੈਂ ਇਹ ਵੀ ਪੁੱਛਣਾ ਚਾਹੁੰਦਾ ਕਿ ਜਿਹੜੇ ਇਨਕਲਾਬ ਦੇ ਨਾਅਰੇ ਥੱਲੇ ਨੌਜਵਾਨ ਆਏ ਸੀ ਤੁਹਾਡੇ ਕੋਲ, ਜਿਨ੍ਹਾਂ ਨੇ ਆਪਣੇ ਘਰ ਦਾ ਦਾਅ 'ਤੇ ਲਾਤੇ, ਜਿਨ੍ਹਾਂ ਨੇ ਆਪਣੀ ਸਾਰਾ ਕੁਝ ਦਾਅ 'ਤੇ ਲਾ ਕੇ ਪਾਰਟੀ ਨੂੰ ਇਹ ਸਮਝ ਕੇ ਤਗੜਾ ਕੀਤਾ ਕਿ ਤੁਸੀਂ ਇਨਕਲਾਬੀ ਹੋ, ਉਹਨਾਂ ਨੂੰ ਕਿਉਂ ਨਹੀਂ ਟਿਕਟ? ਕਿਉਂ ਨੌਜਵਾਨਾਂ ਨੂੰ ਤੁਸੀਂ ਬਰਗਲਾ ਕੇ ਪਿੱਛੇ ਤਾਂ ਲਾਇਆ, ਲੇਕਿਨ ਟਿਕਟਾਂ ਨਹੀਂ? ਟਿਕਟਾਂ ਤੁਸੀਂ ਫੇਰ ਬਾਹਰ ਤੋਂ ਲਿਆ ਕੇ ਦਿੰਦੇ ਹੋ। ਤੁਸੀਂ ਪਹਿਲਾਂ ਕਹਿੰਦੇ ਸੀ ਅਸੀਂ ਤਾਂ ਫੜੀ ਵਾਲੇ ਨੂੰ ਵੀ MLA ਮੰਤਰੀ ਬਣਾ ਦਿੰਦੇ, ਹੁਣ ਕਿਉਂ ਨਹੀਂ ਦਿੱਤੀ ਉਹਨਾਂ ਨੂੰ ਟਿਕਟਾਂ ਜਿਹੜੇ ਤੁਹਾਡੇ ਪਿੱਛੇ ਲੱਗੇ ਹੋਏ ਸੀ? ਇਹਨਾਂ ਦੀਆਂ ਇਹ ਕਹਿੰਦੇ ਸੀ ਅਸੀਂ ਕਿਸੇ ਨਾਲ ਅਲਾਇੰਸ ਨਹੀਂ ਕਰਦੇ, ਹੁਣ ਕਾਂਗਰਸ ਨਾਲ ਵੀ ਕੀਤਾ ਹੋਇਆ, ਇਹ ਇੰਡੀਆ ਅਲਾਇੰਸ ਵਿੱਚ ਵੀ ਹੈਗੇ। ਇਹ ਕਹਿੰਦੇ ਸੀ ਅਸੀਂ ਬਾਹਰੋਂ ਬੰਦਾ ਨਹੀਂ ਲਿਆਉਂਦੇ, ਇਹ ਕਹਿੰਦੇ ਸੀ ਅਸੀਂ VIP ਕਲਚਰ ਖਤਮ ਕਰ ਦਾਂਗੇ, ਇਹ ਕਹਿੰਦੇ ਜੀ ਅਸੀਂ ਕਰਪਸ਼ਨ ਨਹੀਂ ਕਰਾਂਗੇ। ਇੱਥੇ ਦੁਨੀਆ ਭਰ ਦੀ ਕਰਪਸ਼ਨ ਹੋ ਰਹੀ, ਦੁਨੀਆ ਭਰ ਦੇ ਨਸ਼ੇ ਵਿਕ ਰਹੇ। ਕਿਹੜੀ ਆਈਡੀਓਲੋਜੀ ਪਰ ਭਗਵੰਤ ਮਾਨ ਖੜਾ ਹੈ? ਕਰ ਕਿਆ ਰਿਹਾ ਹੈ? ਮੈਂ ਪਹਿਲਾਂ ਕਿਹਾ ਸੀ ਸ਼ਰਾਬੀ ਨੂੰ ਤਾਂ ਕੋਈ ਨਿਆਣਾ ਨਹੀਂ ਫੜਾਉਂਦਾ, ਆਪਾਂ ਪੰਜਾਬ ਸਾਂਭੀ ਜਾਂਦੇ ਹਾਂ। ਤੇ ਅੱਜ ਪੰਜਾਬ ਦਾ ਇੰਨਾ ਬੜਾ ਨੁਕਸਾਨ ਹੋ ਗਿਆ, ਪਿਛਲੇ 2 ਸਾਲ ਕਾਲੇ ਅੱਖਰਾਂ 'ਚ ਲਿਖਣ ਵਾਲੇ ਸਾਲ ਬਣ ਗਏ ਆ। ਤੇ ਜੇ ਇਹ ਹੋਰ ਥੋੜ੍ਹੀ ਦੇਰ ਰਹਿ ਗਏ ਤਾਂ ਇਹ ਪੰਜਾਬ ਨੂੰ ਬਿਲਕੁਲ ਮਲੀਆ ਮੇਟ ਕਰ ਦੇਣਗੇ। ਮੈਂ ਇਹ ਦੱਸ ਰਿਹਾ ਤੁਹਾਨੂੰ ਕਿ ਆਹ 4 ਤਰੀਕ ਲੰਘਣੀ ਹੈ, 2 ਮਹੀਨੇ ਦੇ ਵਿੱਚ ਇਹ ਜਿਹੜੀ ਸਰਕਾਰ ਹੈ ਚਲਦੀ ਹੋ ਜਾਣੀ ਹੈ, ਗਿਰ ਜਾਣੀ ਹੈ। ਪੰਜਾਬ ਦੇ ਪੁੱਤਾਂ ਦੇ ਉੱਪਰ NSA ਲੱਗ ਗਈ, ਪੰਜਾਬ ਦੇ ਪੁੱਤਾਂ ਨੂੰ ਡਿਬਰੂਗੜ੍ਹ ਦੇ ਵਿੱਚ ਭੇਜ ਦਿੱਤਾ ਗਿਆ, ਜੇਲ੍ਹਾਂ ਭਰ ਦਿੱਤੀਆਂ ਗਈਆਂ ਲਗਾਤਾਰ। ਮਾਹੌਲ ਫਿਰ ਉਹੀ 84 ਤੋਂ ਲੈ ਕੇ 95 ਤੱਕ ਦਾ ਜੋ ਦੌਰ ਪੰਜਾਬ ਨੇ ਦੇਖਿਆ, ਉਹ ਸਾਹਮਣੇ ਹੂ ਖੜਾ ਕਰ ਦਿੱਤਾ। ਇਹ ਉਸ ਮਾਹੌਲ ਦੇ ਵਿੱਚੋਂ ਕਿਵੇਂ ਗੁਜ਼ਰੇ? ਪੰਜਾਬ ਦੇ ਲੋਕ ਸੱਚੀ ਮੁੱਚੀ ਇਹਨਾਂ ਨੂੰ ਸੱਚੇ ਸਮਝ ਕੇ ਗੱਲਾਂ ਵਿੱਚ ਆ ਗਏ। ਇਹਨਾਂ ਨੇ ਲੋਕਾਂ ਨੂੰ ਬੜਾ ਭਾਰੀ ਧੋਖਾ ਦਿੱਤਾ ਹੈ। ਕਿਸਾਨੀ ਨੂੰ ਇਹ ਕਹਿੰਦਾ ਜੀ ਮੈਂ ਕਿਸਾਨ ਦਾ ਪੁੱਤ ਹੈ, ਤੁਸੀਂ ਮੈਨੂੰ ਜਿਤਾਓ। ਜਿੰਨਾ ਕਿਸਾਨੀ ਦਾ ਨੁਕਸਾਨ ਭਗਵੰਤ ਮਾਨ ਨੇ ਕੀਤਾ ਕਦੇ ਕਿਸੇ ਨੇ ਨਹੀਂ ਕੀਤਾ। 12,000 ਮੁਆਵਜ਼ਾ ਹੁੰਦਾ ਸੀ, ਮੈਂ 2-3 ਮਹੀਨੇ ਮੁੱਖ ਮੰਤਰੀ ਰਿਹਾ, 17,000 ਕਰਕੇ 17,000 ਦਾ ਜਿੰਨਾ ਨਰਮਾ ਮਾਲ ਵਿੱਚ ਖਰਾਬ ਹੋਇਆ ਸੀ ਸਭ ਨੂੰ ਮੁਆਵਜ਼ਾ 17,000 ਪਲੱਸ 10% ਉਹਨਾਂ ਦੇ ਚੋਗਿਆਂ ਨੂੰ ਲੇਬਰ ਨੂੰ ਵੀ ਦਿੱਤਾ। ਤੇ ਇਸ ਬੰਦੇ ਨੇ ਕਿਹਾ ਸੀ ਮੈਂ ਮੁਰਗੀਆਂ ਦੇ ਵੀ ਦੇਵਾਂਗਾ, ਆਂਡਿਆਂ ਦੇ ਵੀ ਦੇਵਾਂਗਾ। 5 ਰੁਪਏ ਕਿਸੇ ਦੇ ਹੱਥ ਦੇ ਮੁਆਵਜ਼ਾ ਨਹੀਂ ਰੱਖਿਆ। ਮੁਆਵਜ਼ਾ 17,000 ਤੋਂ ਘਟਾ ਕੇ 6700 ਕਰਤਾ। ਕਿਸਾਨਾਂ ਦੀ ਉਹ ਕਟਾਈ ਕੀਤੀ ਹੈ ਇਹਨੇ। ਹਰਿਆਣੇ 'ਚੋਂ ਆ ਕੇ ਇੱਧਰ ਗੋਲੀਆਂ ਚਲਾਈਆਂ, ਸਾਡੇ ਕਿਸਾਨ ਮਾਰਿਆ ਗਿਆ, ਸਾਡੇ ਉੱਥੇ ਨੌਜਵਾਨ ਔਰ ਕਿਸਾਨ ਫੱਟੜ ਹੋਏ, ਕਿਸੇ ਤੇ ਇਹਨੇ ਕੋਈ ਕਾਰਵਾਈ ਨਹੀਂ ਕੀਤੀ। ਸਿੱਖੀ ਦੇ ਖਿਲਾਫ ਇਹ ਕਹਿੰਦਾ ਸੀ ਮੈਂ ਸਿੱਖ ਹਾਂ। ਇਹਨੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਗ੍ਰੰਥੀ ਦੱਸਿਆ। ਇਹਨੇ SGPC ਦਾ ਐਕਟ ਅਮੈਂਡ ਕੀਤਾ ਜਿਹੜਾ ਅੱਜ ਤੱਕ ਨਾ ਕਾਂਗਰਸ ਕਰ ਸਕੀ, ਨਾ BJP ਕਰ ਸਕੀ, ਨਾ ਅੰਗਰੇਜ਼ ਕਰ ਸਕੇ। ਔਰ ਇਹ ਸੰਧੀ ਸੀ ਕਿ SGPC ਦਾ ਜਿਹੜਾ 1925 ਦਾ ਸਿੱਖ ਐਕਟ ਹੈ ਉਹਨੂੰ ਤੁਸੀਂ ਅਮੈਂਡ ਨਹੀਂ ਕਰ ਸਕਦੇ ਬਿਨਾਂ ਕੌਨਫੀਡੈਂਸ ਲਏ ਵੇ SGPC ਨੂੰ ਜਾਂ ਸਿੱਖ ਕੌਮ ਨੂੰ। ਇਸ ਨੇ ਲੋਕਾਂ ਦੇ ਨਾਲ ਗਰਦਾਰੀ ਕੀਤੀ, ਸਿੱਖਾਂ ਦੇ ਨਾਲ। ਸਿੱਖਾਂ ਦੇ ਕਾਨੂੰਨ ਨੂੰ ਇਹਨੇ ਅਮੈਂਡ ਕੀਤਾ। ਅਜਿਹੇ ਬੰਦੇ ਨੂੰ ਕਿਆ ਰਗੜ ਕੇ ਫੋੜੇ ਪਰ ਲਾਣਾ? ਕਿੱਧਰ ਦਾ ਇਹ ਸਿੱਖ ਹੈ, ਕਿੱਧਰ ਦਾ ਇਹ ਕਿਸਾਨ ਹੈ? ਇਹ ਦੁਸ਼ਮਣ ਹੈ ਇਹਨਾਂ ਜਮਾਤਾਂ ਦਾ। ਇਸ ਬੰਦੇ ਦਾ ਕਿਆ ਦੀਨ ਧਨ ਮੈਂ ਮੈਨੂੰ ਨਹੀਂ ਪਤਾ, ਲੇਕਿਨ ਇਹ ਸਿੱਖ ਨਹੀਂ ਹੈ, ਇਹ ਕਿਸਾਨ ਨਹੀਂ ਹੈ, ਇਹ ਪੰਜਾਬ ਵਿਰੋਧੀ ਬੰਦਾ ਹੈ। ਤੁਸੀਂ ਕਹਿ ਰਹੇ ਹੋ ਕਿ ਸਿੱਖ ਨਹੀਂ, ਕਿਸਾਨ ਨਹੀਂ, ਪਰ ਮੁੱਖ ਮੰਤਰੀ ਸਾਹਿਬ ਤਾਂ ਇਹ ਕਹਿੰਦੇ ਨੇ ਕਿ ਅਸੀਂ
ਰਾਤ ਨੂੰ 2-2 ਵਜੇ ਤੱਕ ਮੀਟਿੰਗਾਂ ਕਰਵਾਉਂਦੇ ਰਹੇ ਆ ਕਿਸਾਨਾਂ ਦੀਆਂ। ਅੱਜ ਤੱਕ ਕਿਹੜਾ ਮੁੱਖ ਮੰਤਰੀ ਜਿਹੜਾ ਰਾਤ ਨੂੰ 2-2 ਵਜੇ ਤੱਕ ਉੱਠਦਾ ਰਿਹਾ? ਹਾਲਾਂਕਿ ਅਸੀਂ ਤੁਹਾਨੂੰ ਦੇਖਦੇ ਰਹੇ ਹਾਂ, ਤੁਸੀਂ ਚੱਲਦੇ ਫਿਰਦੇ ਰਹੇ ਹੋਗੇ। ਉਹ ਕਹਿੰਦਾ ਜੀ ਮੈਂ ਵਕੀਲ ਬਣਿਆ, ਇਹੀ ਕਹਿੰਦਾ ਕਿਸਾਨਾਂ ਦਾ। ਇਹੋ ਜਿਹੇ ਮਾੜੇ ਵਕੀਲ ਤੇ ਕਿਆ ਕਰਾਉਣਾ ਹੈ ਜਿਹੜਾ ਸਾਰੇ ਕੇਸ ਹਾਰ ਜਾਵੇ? ਉਹ ਇਹੋ ਜਿਹੇ ਵਕੀਲ ਨੂੰ ਕਰਨਾ ਚਾਹੀਦਾ ਹੈ। ਅਜਿਹੇ ਮੀਡੀਏਟਰ, ਇਹੋ ਜਿਹੇ ਲੀਡਰ ਤੋਂ ਕਿਆ ਕਰਾਉਣਾ ਜਿਹੜਾ ਆਪਣੇ ਬੰਦਿਆਂ ਪਰ ਤਾਂ ਚਲਵਾਵੇ ਗੋਲੀਆਂ, ਉਹਨਾਂ ਨੂੰ ਕਰੇ ਫੱਟੜ, ਉਹਨਾਂ ਪਰ ਅਥਰੂ ਗੈਸ ਚੱਲੇ ਤੇ ਦੂਜਿਆਂ ਤੇ ਕੋਈ ਕਾਰਵਾਈ ਨਾ ਬਾਈ ਨਾ ਕਰੇ। ਅਜੇ ਜਿਹੜਾ ਜਲੰਧਰ ਸੀਟ ਆ, ਇਸ ਨੂੰ ਕਾਫੀ ਹੌਟ ਸੀਟ ਮੰਨਿਆ ਗਿਆ। ਜਦੋਂ ਬਾਈ ਇਲੈਕਸ਼ਨ ਹੋਈ ਉਦੋਂ ਚੌਧਰੀ ਪਰਿਵਾਰ ਤੁਹਾਡੇ ਨਾਲ ਹਿੱਕ ਠੋਕ ਕੇ ਖੜਾ ਸੀ। ਚੌਧਰੀ ਪਰਿਵਾਰ ਨੂੰ ਟਿਕਟ ਦਿੱਤੀ ਗਈ। ਇਸ ਵਾਰ ਜਿਹੜਾ ਕਿ ਉਹ ਵੀ ਬਦਲ ਚੁੱਕੇ ਨੇ। ਇਹ ਚੌਧਰੀ ਪਰਿਵਾਰ ਦੇ ਨਾਲ ਮੈਂ ਖੜਾ ਸੀ ਇੱਕ ਠੋਕ ਕੇ ਜਦੋਂ ਉਹਨਾਂ ਨੂੰ ਟਿਕਟ ਮਿਲੀ। ਇਹਨਾਂ ਮੌਕੇ ਦੀ ਸਰਕਾਰ ਨੂੰ ਕਿਵੇਂ ਦੇਖਦੇ ਹੋ? ਜਿਹੜੇ ਵੱਡੇ ਵੱਡੇ ਵਾਅਦੇ ਗਰੰਟੀਆਂ ਦੇ ਕੇ ਸਰਕਾਰ ਆਈ, ਉਹ ਗਰੰਟੀਆਂ ਦੇ ਵਿੱਚੋਂ ਕਿੰਨੀਆਂ ਗਰੰਟੀਆਂ ਪੂਰੀਆਂ ਹੋਈਆਂ? ਕਿਉਂਕਿ ਤੁਸੀਂ ਇੱਕ ਚੋਣ ਕੰਪੇਨ ਕਰ ਰਹੇ ਹੋ, ਲੋਕਾਂ ਦੇ ਵਿੱਚ ਵਿਚਰਦੇ ਹੋ। 26 ਜਨਵਰੀ ਦਾ ਤੇ 15 ਅਗਸਤ ਦਾ ਇੱਕ ਐਸਾ ਦਿਨ ਹੁੰਦਾ ਸੰਵਿਧਾਨ ਦਾ ਜਦੋਂ ਮੁੱਖ ਮੰਤਰੀ ਸਟੇਜ ਤੇ ਖੜ ਕੇ ਆਪਣੀਆਂ ਸਰਕਾਰ ਦੀਆਂ ਉਪਲਬਧੀਆਂ ਗਿਣਾਉਂਦਾ ਹੈ। ਪਰ ਮੁੱਖ ਮੰਤਰੀ ਕੋਲ ਕੋਈ ਸਰਕਾਰ ਦੀ ਉਪਲਬਧੀ ਗਿਣਾਉਣ ਨੂੰ ਹੈ ਹੀ ਨਹੀਂ ਸੀ। ਉਹ ਆਪਣੀ ਉਪਲਬਧੀ ਗਿਣਾਉਣ ਲੱਗ ਗਿਆ। ਕਹਿੰਦਾ ਜੀ ਮੇਰੇ ਖੁਸ਼ੀ ਆਉਣ ਵਾਲੀ ਹੈ। ਉਹ ਯਾਰ ਤੂੰ ਸਰਕਾਰ ਦੀ ਗੱਲ ਕਰ। ਥੋੜੇ ਦਿਨਾਂ ਬਾਅਦ ਉਹਦੇ ਬੱਚਾ ਹੋਇਆ ਤਾਂ ਮੈਨੂੰ ਪੱਤਰਕਾਰ ਕਹਿੰਦੇ ਬਈ ਜੀ ਉਹਨਾਂ ਦੇ ਬੱਚਾ ਹੋਇਆ, ਤੁਹਾਡਾ ਕੀ ਕਹਿਣਾ? ਮੈਂ ਕਿਹਾ ਜੀ ਉਹਨਾਂ ਨੇ ਐਲਾਨ ਕੀਤਾ ਸੀ ਕਿ ਬੱਚਾ ਹੋਣਾ ਹੈ ਤੇ ਅੱਜ ਬੱਚਾ ਹੋਇਆ। ਮੈਂ ਉਹਨਾਂ ਨੂੰ ਵਧਾਈ ਦਿੰਦਾ, ਪਰ 2 ਸਾਲ ਤੋਂ ਪਹਿਲੇ ਹੀ ਐਲਾਨ ਹੈ ਜਿਹੜਾ ਉਹਨਾਂ ਦਾ ਪੂਰਾ ਹੋਇਆ, ਹੋਰ ਤਾਂ ਕੁਝ ਕੀਤਾ ਨਹੀਂ। ਕਿ ਤੁਸੀਂ ਕਹਿੰਦੇ ਹੋ ਕਿ ਆਮ ਆਦਮੀ ਨੇ ਕੀ ਕੀਤਾ? ਇਹਨਾਂ ਨੇ 2 ਸਾਲ ਦੇ ਵਿੱਚ ਨੁਕਸਾਨ ਕੀਤਾ ਪੰਜਾਬ ਦਾ। 80,000 ਕਰੋੜ ਕਰਜ਼ਾ ਲੈ ਲਿਆ, 1 ਰੁਪਈਆ ਥੱਲੇ ਕਿਤੇ ਲੱਗਿਆ ਵਾ ਨਹੀਂ ਲੱਗਦਾ। ਇਸ ਕਰਕੇ ਇਹਨਾਂ ਨੇ ਸਾਡੇ ਪੈਸੇ ਜਹਾਜ਼ਾਂ ਦੇ ਧੂਏ 'ਚ ਰੋਲਤੇ। ਇਹਨਾਂ ਨੇ ਆਮ ਆਦਮੀ ਪਾਰਟੀ ਦੀ ਮਸ਼ਹੂਰੀਆਂ ਕਰਨ ਵਾਸਤੇ ਸਾਡਾ ਪੈਸਾ ਖਤਮ ਕਰਤਾ। ਇਹ ਲੋਕ ਕਿਸੇ ਤਰ੍ਹਾਂ ਵੀ ਪੰਜਾਬ ਦੇ ਪ੍ਰਸ਼ਾਸਕ ਰਾਜੇ ਜਾਂ ਮੁੱਖ ਮੰਤਰੀ ਰਹਿਣ ਦੇ ਕਾਬਿਲ ਨਹੀਂ ਹੈ। ਜਿਹੜੇ ਕਹਿੰਦੇ ਸੀ ਖੜਾਂਗੇ ਨਾ ਤੇਰੇ ਛੱਡ ਕੇ ਮੈਦਾਨ ਭੱਜ ਗਏ, ਤੁਸੀਂ ਵੀ ਪਿਛਲੀ ਇੰਟਰਵਿਊ ਦੇ ਵਿੱਚ ਇੱਕ ਜ਼ਿਕਰ ਕੀਤਾ। ਉਹ ਕਿਹੜੇ ਬੰਦੇ ਸੀ ਜਿਹੜੇ ਮੈਦਾਨ ਛੱਡ ਕੇ ਭੱਜ ਗਏ? ਮੌਸਮ ਵਾਂਗੂ ਬਦਲ ਗਏ, ਅਸੀਂ ਰੁੱਖਾਂ ਵਾਂਗੂ ਖੜੇ ਰਹੇ। ਲੋਕ ਉਸੇ ਤਰ੍ਹਾਂ ਖੜੇ ਆ ਰੁੱਖਾਂ ਵਾਂਗੂ। ਲੋਕ ਪਾਰਟੀ ਦੀ ਮਦਦ ਕਰ ਰਹੇ ਆ। ਜਿਵੇਂ ਪੰਜਾਬ ਦੇ ਮੌਸਮ ਬਦਲ ਰਹੇ ਨੇ, ਉਵੇਂ ਜ਼ਿਕਰੀ ਸਿਆਸਤਦਾਨ ਵੀ ਬਦਲ ਰਹੇ ਨੇ। ਤੁਹਾਡੇ ਅਜ਼ੀਜ਼ ਰਹੇ ਦਲਵੀਰ ਸਿੰਘ ਗੋਲਡੀ, ਉਹ ਵੀ ਆਮ ਆਦਮੀ ਪਾਰਟੀ ਚਲੇ ਗਏ। ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਦੇ ਵੱਲੋਂ ਕੱਲ ਇੱਕ ਕੰਪੇਨ ਕਰੀ ਜਾ ਰਹੀ ਸੀ। ਕਹਿ ਰਹੇ ਸੀ ਕਿ ਦੂਜੀਆਂ ਪਾਰਟੀਆਂ ਨੂੰ ਲੀਡਰ ਹੀ ਨਹੀਂ ਮਿਲ ਰਹੇ, ਉਹ ਸਾਡੇ ਤੋਂ ਮੰਗ ਰਹੇ ਨੇ ਲੀਡਰ। ਕਹਿੰਦੇ ਛੱਜ ਤਾਂ ਬੋਲੇ, ਛਾਨਣੇ ਵੀ ਬੋਲੇ। ਤੁਸੀਂ ਦੱਸੋ, ਇੱਥੇ ਬਾਈ ਇਲੈਕਸ਼ਨ ਆਈ, ਇਹਨਾਂ ਨੂੰ ਬੰਦਾ ਨਹੀਂ ਮਿਲਿਆ, ਇਹਨਾਂ ਨੇ ਕਾਂਗਰਸ ਚੋਂ ਰਿੰਕੂ ਲਿਆ। ਉਸ ਤੋਂ ਬਾਅਦ ਹੁਣ ਫੇਰ ਰਿੰਕੂ ਇਹਨਾਂ ਨੂੰ ਛੱਡ ਕੇ ਚਲੇ ਗਿਆ, ਫੇਰ ਬੰਦਾ ਨਹੀਂ ਮਿਲਿਆ, ਇਹਨਾਂ ਨੇ ਅਕਾਲੀਆਂ ਚੋਂ ਰਿੰਕੂ ਲਿਆ। ਮੈਂ ਪਹਿਲਾਂ ਕਿਹਾ ਸੀ ਸ਼ਰਾਬੀ ਨੂੰ ਤਾਂ ਕੋਈ ਨਿਆਣਾ ਨਹੀਂ ਫੜਾਉਂਦਾ, ਆਪਾਂ ਪੰਜਾਬ ਸਾਂਭੀ ਜਾਂਦੇ ਆ। ਤੇ ਅੱਜ ਪੰਜਾਬ ਦਾ ਇੰਨਾ ਬੜਾ ਨੁਕਸਾਨ ਹੋ ਗਿਆ। ਪਿਛਲੇ 2 ਸਾਲ ਕਾਲੇ ਅੱਖਰਾਂ 'ਚ ਲਿਖਣ ਵਾਲੇ ਸਾਲ ਬਣ ਗਏ ਆ। ਤੇ ਜੇ ਇਹ ਹੋਰ ਥੋੜੀ ਦੇਰ ਰਹਿ ਗਏ ਤਾਂ ਇਹ ਪੰਜਾਬ ਨੂੰ ਬਿਲਕੁਲ ਮਲੀਆ ਮੀਟ ਕਰ ਦੇਣਗੇ। ਇਹਨਾਂ ਨੇ ਲੋਕਾਂ ਨੂੰ ਬੜਾ ਭਾਰੀ ਧੋਖਾ ਦਿੱਤਾ ਹੈ। ਕਿਸਾਨੀ ਨੂੰ ਇਹ ਕਹਿੰਦਾ ਜੀ ਮੈਂ ਕਿਸਾਨ ਦਾ ਪੁੱਤ ਹਾਂ, ਤੁਸੀਂ ਮੈਨੂੰ ਜਿਤਾਓ। ਜਿੰਨਾ ਕਿਸਾਨੀ ਦਾ ਨੁਕਸਾਨ ਭਗਵੰਤ ਮਾਨ ਨੇ ਕੀਤਾ ਕਦੇ ਕਿਸੇ ਨੇ ਨਹੀਂ ਕੀਤਾ। ਤੇ ਇਸ ਬੰਦੇ ਨੇ ਕਿਹਾ ਸੀ ਮੈਂ ਮੁਰਗੀਆਂ ਦੇ ਵੀ ਦੇਵਾਂਗਾ, ਆਂਡਿਆਂ ਦੇ ਵੀ ਦੇਵਾਂਗਾ। 5 ਰੁਪਏ ਕਿਸੇ ਦੇ ਹੱਥ ਦੇ ਮੁਆਵਜ਼ਾ ਨਹੀਂ ਰੱਖਿਆ। ਮੁਆਵਜ਼ਾ 17,000 ਤੋਂ ਘਟਾ ਕੇ 6700 ਕਰਤਾ। ਸਿੱਖੀ ਦੇ ਖਿਲਾਫ ਇਹ ਕਹਿੰਦਾ ਸੀ ਮੈਂ ਸਿੱਖ ਹਾਂ। ਇਹਨੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਗ੍ਰੰਥੀ ਦੱਸਿਆ। ਸਿੱਖਾਂ ਦੇ ਕਾਨੂੰਨ ਨੂੰ ਇਹਨੇ ਅਮੈਂਡ ਕੀਤਾ। ਅਜਿਹੇ ਬੰਦੇ ਨੂੰ ਕਿਆ ਰਗੜ ਕੇ ਫੋੜੇ ਪਰ ਲਾਣਾ? ਕਿੱਧਰ ਦਾ ਇਹ ਸਿੱਖ ਹੈ? ਸਿਰ ਤੇ ਤਾਜ ਵੇਖਣ ਨੂੰ ਜਵਾਨਾ ਰੁਕ ਗਿਆ ਏ, ਫਿਰ ਉਹੀ ਪਰਵਾਜ਼ ਵੇਖਣ ਨੂੰ। ਤਾਂ ਵਾਕਈ ਜਿਹੜਾ ਕਿ ਜਵਾਨਾ ਇੱਕ ਸਮੇਂ ਦੇ ਲਈ ਰੁਕ ਗਿਆ ਸੀ ਕਿ ਸਰਦਾਰ ਚਰਨਜੀਤ ਸਿੰਘ ਚੰਨੀ ਜਿਹੜੇ ਕਿ ਸਾਬਕਾ ਮੁੱਖ ਮੰਤਰੀ ਨੇ, ਫਿਰ ਕਦੋਂ ਲੋਕਾਂ ਦੇ ਵਿੱਚ ਵਿਚਰਨਗੇ, ਕਦੋਂ ਜਿਹੜਾ ਕਿ ਸਾਡੇ ਮੁੱਦਿਆਂ ਦੀ ਗੱਲ ਕਰਨਗੇ। ਤਾਂ ਸਾਡੇ ਨਾਲ ਅੱਜ ਸਾਬਕਾ ਸੀਐਮ ਮੌਜੂਦ ਨੇ। ਚੰਨੀ ਸਾਹਿਬ ਬਹੁਤ ਸਵਾਗਤ ਆ। ਵਾਹਿਗੁਰੂ ਜੀ ਕਾ ਖਾਲਸਾ। ਧੰਨਵਾਦ। ਜਿਵੇਂ ਮੈਂ ਸ਼ੁਰੂਆਤ ਦੇ ਵਿੱਚ ਕਿਹਾ ਕਿ ਕਲੇਜੇ ਤੀਰ ਵੇਖਣ ਨੂੰ, ਸਿਰ ਤੇ ਤਾਜ ਵੇਖਣ ਨੂੰ ਜਵਾਨਾ ਰੁਕ ਗਿਆ ਏ, ਫਿਰ ਉਹੀ ਪਰਵਾਜ਼ ਵੇਖਣ ਨੂੰ। ਵਾਕਈ ਜਵਾਨਾ ਰੁਕ ਗਿਆ ਸੀ ਇੱਕ ਸਮੇਂ ਦੇ ਲਈ। ਪਰਮਾਤਮਾ ਦੀ ਮੌਜ ਹੁੰਦੀ ਹੈ, ਉਹ ਜਿੱਥੇ ਰੱਖਦਾ ਉੱਥੇ ਬੰਦੇ ਨੂੰ ਰਹਿਣਾ ਚਾਹੀਦਾ। ਤਾਂ ਇੱਕ ਵਾਰ ਜ਼ਰੂਰ ਹਾਰ ਦੇ ਕਾਰਨ ਔਰ ਕੰਮ ਨਹੀਂ ਸੀ ਲੋਕਾਂ ਵਾਸਤੇ, ਲੇਕਿਨ ਮੈਂ ਫਿਰ ਵੀ ਲੋਕਾਂ 'ਚ ਵਿਚਰਦਾ ਰਿਹਾ।
ਤੇ ਅੱਜ ਫੇਰ ਮੌਕਾ ਲੋਕ ਔਰ ਪ੍ਰਮਾਤਮਾ ਵੱਲੋਂ ਦਿੱਤਾ ਜਾ ਰਿਹਾ ਹੈ ਤੇ ਇਲੈਕਸ਼ਨ ਦਾ ਟਿਕਟ ਮਿਲਿਆ। ਜਲੰਧਰ ਵਿੱਚ ਆਇਆ, ਵੱਡਾ ਉਤਸ਼ਾਹ ਜਿਹੜਾ ਹੈ ਲੋਕਾਂ ਦਾ ਦੇਖਣ ਨੂੰ ਮਿਲ ਰਿਹਾ ਇੱਥੇ ਤੇ ਲੋਕ ਆਪ ਉਮੜ ਕੇ ਮੀਟਿੰਗਾਂ ਕਰਾ ਰਹੇ। ਮੇਰੀ ਇਲੈਕਸ਼ਨ ਲੋਕ ਹੀ ਚਲਾ ਰਹੇ ਆ, ਮੈਂ ਨਹੀਂ ਚਲਾ ਰਿਹਾ ਤੇ ਵੱਡੇ ਪੱਧਰ ਤੇ ਮੈਨੂੰ ਰੁਝਾਨ ਦਿਖ ਰਿਹਾ। ਚੰਨੀ ਸਾਹਿਬ, ਜਿਹੜਾ ਜਲੰਧਰ ਸੀਟ ਆ ਇਸ ਨੂੰ ਕਾਫੀ ਹੌਟ ਸੀਟ ਮੰਨਿਆ ਗਿਆ। ਜਦੋਂ ਬਾਈ ਇਲੈਕਸ਼ਨ ਹੋਈ ਉਦੋਂ ਚੌਧਰੀ ਪਰਿਵਾਰ ਤੁਹਾਡੇ ਨਾਲ ਹਿੱਕ ਠੋਕ ਕੇ ਖੜਾ ਸੀ, ਚੌਧਰੀ ਪਰਿਵਾਰ ਨੂੰ ਟਿਕਟ ਦਿੱਤੀ ਗਈ। ਇਸ ਵਾਰ ਜਿਹੜਾ ਕਿ ਉਹ ਵੀ ਬਦਲ ਚੁੱਕੇ ਨੇ। ਨਹੀਂ, ਚੌਧਰੀ ਪਰਿਵਾਰ ਦੇ ਨਾਲ ਮੈਂ ਖੜਾ ਸੀ ਇੱਕ ਠੋਕ ਕੇ। ਜਦੋਂ ਉਹਨਾਂ ਨੂੰ ਟਿਕਟ ਮਿਲੀ ਤਾਂ ਉਹਨਾਂ ਨੇ ਮੈਨੂੰ ਕਿਹਾ ਸੀ ਕਿ ਅਸੀਂ ਤੁਹਾਡੇ ਘਰ ਆਉਣਾ ਹੈ ਤੁਹਾਨੂੰ ਕਹਿਣ ਵਾਸਤੇ। ਮੈਂ ਕਿਹਾ ਵੀ ਤੁਹਾਨੂੰ ਆਉਣ ਦੀ ਕੀ ਲੋੜ ਹੈ, ਤੁਹਾਨੂੰ ਪਾਰਟੀ ਨੇ ਟਿਕਟ ਦੇ ਦਿੱਤੀ, ਮੈਂ ਆ ਰਿਹਾ। ਤੇ ਮੈਂ ਇੱਥੇ ਆ ਕੇ ਉਹਨਾਂ ਦੀ ਪੂਰੀ ਮਦਦ ਕੀਤੀ। ਲੇਕਿਨ ਉਹ ਕਿਸੇ ਮੈਨੂੰ ਇਹ ਲੱਗਦਾ ਕਿ ਉਹ ਸਿਰਫ ਇੰਨਾ ਹੀ ਚਾਹੁੰਦੇ ਕਿ ਉਹਨਾਂ ਦੇ ਪਰਿਵਾਰ ਵਿੱਚ ਹੀ ਸਭ ਕੁਝ ਰਹੇ। ਉਹਨਾਂ ਦੇ ਪਰਿਵਾਰ 'ਚ ਇੱਕ MLA ਹੈਗਾ ਤੇ MP ਵੀ ਪਹਿਲਾਂ ਰਿਹਾ ਤੇ ਹੁਣ ਮਾਤਾ ਜੀ ਬਜ਼ੁਰਗ ਵੀ ਹੋ ਗਏ ਹੈ। ਸੋ ਜ਼ਰੂਰੀ ਨਹੀਂ ਸੀ ਕਿ ਉਹਨਾਂ ਨੂੰ ਟਿਕਟ ਮਿਲਦਾ। ਉਹਨਾਂ ਨੂੰ ਇਹ ਰੀਕਨਸਾਈਲ ਕਰਨਾ ਚਾਹੀਦਾ ਸੀ ਤੇ ਅੱਗੇ ਵਧਣਾ ਚਾਹੀਦਾ ਸੀ। ਚੰਨੀ ਸਾਹਿਬ, ਮੌਕੇ ਦੀ ਸਰਕਾਰ ਨੂੰ ਕਿਵੇਂ ਦੇਖਦੇ ਹੋ? ਜਿਹੜੇ ਵੱਡੇ ਵੱਡੇ ਵਾਅਦੇ ਗਰੰਟੀਆਂ ਦੇ ਕੇ ਸਰਕਾਰ ਆਈ, ਉਹ ਗਰੰਟੀਆਂ ਦੇ ਵਿੱਚੋਂ ਕਿੰਨੀਆਂ ਗਰੰਟੀਆਂ ਪੂਰੀਆਂ ਹੋਈਆਂ? ਕਿਉਂਕਿ ਤੁਸੀਂ ਇੱਕ ਚੋਣ ਕੰਪੇਨ ਕਰ ਰਹੇ ਹੋ, ਲੋਕਾਂ ਦੇ ਵਿੱਚ ਵਿਚਰਦੇ ਹੋ। ਪਿਛਲੀ 26 ਜਨਵਰੀ ਨੂੰ ਮੈਂ ਦੇਖਿਆ ਸੀ ਕਿ 26 ਜਨਵਰੀ ਦਾ ਤੇ 15 ਅਗਸਤ ਦਾ ਇੱਕ ਐਸਾ ਦਿਨ ਹੁੰਦਾ ਸੰਵਿਧਾਨ ਦਾ ਜਦੋਂ ਮੁੱਖ ਮੰਤਰੀ ਸਟੇਜ ਤੇ ਖੜ ਕੇ ਆਪਣੀਆਂ ਸਰਕਾਰ ਦੀਆਂ ਉਪਲਬਧੀਆਂ ਗਿਣਾਉਂਦਾ। ਪਰ ਮੁੱਖ ਮੰਤਰੀ ਕੋਲ ਕੋਈ ਸਰਕਾਰ ਦੀ ਉਪਲਬਧੀ ਗਿਣਾਉਣ ਨੂੰ ਹੈ ਹੀ ਨਹੀਂ ਸੀ। ਉਹ ਆਪਣੀ ਉਪਲਬਧੀ ਗਿਣਾਉਣ ਲੱਗ ਗਿਆ। ਕਹਿੰਦਾ ਜੀ ਮੇਰੇ ਖੁਸ਼ੀ ਆਉਣ ਵਾਲੀ ਹੈ। ਉਹ ਯਾਰ ਤੂੰ ਸਰਕਾਰ ਦੀ ਗੱਲ ਕਰ। ਥੋੜੇ ਦਿਨਾਂ ਬਾਅਦ ਉਹਦੇ ਬੱਚਾ ਹੋਇਆ ਤਾਂ ਮੈਨੂੰ ਪੱਤਰਕਾਰ ਕਹਿੰਦੇ ਬਈ ਜੀ ਉਹਨਾਂ ਦੇ ਬੱਚਾ ਹੋਇਆ, ਤੁਹਾਡਾ ਕਿਆ ਕਹਿਣਾ? ਮੈਂ ਕਿਹਾ ਜੀ ਉਹਨਾਂ ਨੇ ਐਲਾਨ ਕੀਤਾ ਸੀ ਕਿ ਬੱਚਾ ਹੋਣਾ ਤੇ ਅੱਜ ਬੱਚਾ ਹੋਇਆ, ਮੈਂ ਉਹਨਾਂ ਨੂੰ ਵਧਾਈ ਦਿੰਦਾ। ਪਰ 2 ਸਾਲ 'ਚ ਪਹਿਲੇ ਹੀ ਐਲਾਨ ਹੈ ਜਿਹੜਾ ਉਹਨਾਂ ਦਾ ਪੂਰਾ ਹੋਇਆ, ਹੋਰ ਤਾਂ ਕੁਝ ਕੀਤਾ ਨਹੀਂ। ਤੁਸੀਂ ਤਾਂ ਮੈਨੂੰ ਦੱਸੋ, ਕਿਸੇ ਪੰਚਾਇਤ ਦੇ ਹੱਥ ਤੇ 5 ਰੁਪਏ ਨਹੀਂ ਰੱਖੇ, ਕਿਸੇ ਕਾਰਪੋਰੇਸ਼ਨ ਨੂੰ ਪੈਸੇ ਨਹੀਂ ਦਿੱਤੇ। ਔਰ ਬਾਹਰ ਕਿਸ ਤਰ੍ਹਾਂ ਕੂੜਾ ਪਿਆ ਜਲੰਧਰ ਦੇ ਵਿੱਚ। ਨਸ਼ਿਆਂ ਦੀ ਇੰਨੀ ਭਰਮਾਰ ਹੋ ਗਈ ਹੈ। ਇਹ ਕਹਿੰਦੇ ਸੀ ਅਸੀਂ ਇਨਕਲਾਬੀ ਹੈ, ਨਸ਼ਾ ਖਤਮ ਕਰ ਦਾਂਗੇ। ਇੱਥੇ ਜਲੰਧਰ ਦੇ ਵਿੱਚ ਸਭ ਤੋਂ ਬੜਾ ਇਸ਼ੂ ਹੀ ਨਸ਼ਿਆਂ ਦਾ ਹੈ। ਮਾਵਾਂ ਭੈਣਾਂ ਬੱਚੇ ਨੌਜਵਾਨ ਮੁੰਡੇ ਮੇਰੇ ਸਾਹਮਣੇ ਖੜੇ ਹੋ ਜਾਂਦੇ ਜੀ ਸਾਡਾ ਨਸ਼ਾ ਖਤਮ ਕਰੋ। ਇਸ ਤਰੀਕੇ ਦੇ ਨਾਲ ਇੱਥੇ ਇਹਨਾਂ ਦੇ ਆਪਣੇ ਲੀਡਰ ਨਸ਼ਾ ਬਕਵਾ ਰਹੇ ਹੈ, ਜਿਹਦੇ ਕਰਕੇ ਇੱਥੇ ਅਰਾਜਕਤਾ ਫੈਲੀ ਹੋਈ ਹੈ। ਲੁੱਟਾਂ ਖੋਹਾਂ ਹੋ ਰਹੀਆਂ ਇੱਥੇ, ਦੜਾ ਸੱਟਾ ਚੱਲਦਾ ਇੱਥੇ, ਲਾਟਰੀ ਦਾ ਸਿਸਟਮ ਚੱਲਦਾ। ਜਿੰਨੀਆਂ ਕੁਰੀਤੀਆਂ ਸਮਾਜ ਦੇ ਵਿੱਚ ਹੋ ਸਕਦੀਆਂ ਉਸ ਤੋਂ ਵੀ ਜ਼ਿਆਦਾ ਇੱਥੇ ਜਲੰਧਰ ਦੇ ਵਿੱਚ ਇਹਨਾਂ ਦੇ ਆਪਣੇ ਲੀਡਰਾਂ ਵੱਲੋਂ ਫੈਲਾਈਆਂ ਜਾ ਰਹੀਆਂ, ਜਿਹਦੇ ਨਾਲ ਲੋਕ ਬੜੇ ਤੰਗ ਹੈ। ਤੇ ਇਸ ਕਰਕੇ ਕਿ ਤੁਸੀਂ ਕਹਿੰਦੇ ਹੋ ਕਿ ਆਮ ਆਦਮੀ ਨੇ ਕੀ ਕੀਤਾ, ਇਹਨਾਂ ਨੇ 2 ਸਾਲ ਦੇ ਵਿੱਚ ਨੁਕਸਾਨ ਕੀਤਾ ਪੰਜਾਬ ਦਾ। 80,000 ਕਰੋੜ ਕਰਜ਼ਾ ਲੈ ਲਿਆ, 1 ਰੁਪਈਆ ਥੱਲੇ ਕਿਤੇ ਲੱਗਿਆ ਵਾ ਨਹੀਂ ਲੱਗਦਾ। ਇਸ ਕਰਕੇ ਇਹਨਾਂ ਨੇ ਸਾਡੇ ਪੈਸੇ ਜਹਾਜ਼ਾਂ ਦੇ ਧੂਏ 'ਚ ਰੋਲਤੇ। ਇਹਨਾਂ ਨੇ ਆਮ ਆਦਮੀ ਪਾਰਟੀ ਦੀ ਮਸ਼ਹੂਰੀਆਂ ਕਰਨ ਵਾਸਤੇ ਸਾਡਾ ਪੈਸਾ ਖਤਮ ਕਰਤਾ। ਇਹ ਲੋਕ ਕਿਸੇ ਤਰ੍ਹਾਂ ਵੀ ਪੰਜਾਬ ਦੇ ਪ੍ਰਸ਼ਾਸਕ ਰਾਜੇ ਜਾਂ ਮੁੱਖ ਮੰਤਰੀ ਰਹਿਣ ਦੇ ਕਾਬਿਲ ਨਹੀਂ ਹੈ। ਜਿਹੜੇ ਕਹਿੰਦੇ ਸੀ ਖੜਾਂਗੇ ਨਾ ਤੇਰੇ ਛੱਡ ਕੇ ਮੈਦਾਨ ਭੱਜ ਗਏ, ਤੁਸੀਂ ਵੀ ਪਿਛਲੀ ਇੰਟਰਵਿਊ ਦੇ ਵਿੱਚ ਇੱਕ ਜ਼ਿਕਰ ਕੀਤਾ। ਤੋ ਕਿਹੜੇ ਬੰਦੇ ਸੀ ਜਿਹੜੇ ਮੈਦਾਨ ਛੱਡ ਕੇ ਭੱਜ ਗਏ? ਨਹੀਂ, ਉਹ ਤਾਂ ਕਿਸੇ ਨੇ ਇਹਦੇ ਬਾਰੇ ਪੁੱਛਿਆ ਸੀ, ਚੌਧਰੀ ਬਾਰੇ। ਜਾਂ ਸਾਡੇ ਅਸਲ ਦੇ ਵਿੱਚ 2-3 ਲੀਡਰ ਜ਼ਰੂਰ ਗਏ ਹੈ, ਵਰਕਰ ਕੋਈ ਨਹੀਂ ਖੜਾ, ਲੋਕ ਉੱਥੇ ਖੜੇ ਹੈ। ਕਹਿੰਦਾ ਉਹ ਮੌਸਮ ਵਾਂਗੂ ਬਦਲ ਗਏ, ਅਸੀਂ ਰੁੱਖਾਂ ਵਾਂਗੂ ਖੜੇ ਰਹੇ। ਲੋਕ ਉਸੇ ਤਰ੍ਹਾਂ ਖੜੇ ਹੈ ਰੁੱਖਾਂ ਵਾਂਗੂ। ਲੋਕ ਪਾਰਟੀ ਦੀ ਮਦਦ ਕਰ ਰਹੇ ਹੈ। ਕਿਸੇ ਲੋਕਾਂ ਨੇ ਸਾਬਤ ਕਰਤਾ ਕਿ ਅਸੀਂ ਤੁਹਾਨੂੰ ਲੀਡਰ ਬਣਾਉਂਦੇ ਹੋ, ਤੁਸੀਂ ਸਾਨੂੰ ਵੋਟਰ ਨਹੀਂ ਬਣਾਉਂਦੇ। ਤੇ ਲੋਕ ਨੇ ਇਹ ਵੀ ਸਾਬਤ ਕਰਤਾ ਕਿ ਜੇ ਤੁਸੀਂ ਬਦਲੋਗੇ ਤਾਂ ਅਸੀਂ ਨਹੀਂ ਬਦਲਦੇ, ਅਸੀਂ ਆਪਣੇ ਪਾਰਟੀ ਔਰ ਸਮਾਜ ਔਰ ਲੋਕਾਂ ਦੀ ਬਿਹਤਰੀ ਵਾਸਤੇ ਖੜੇ ਆ। ਜਿਵੇਂ ਪੰਜਾਬ ਦੇ ਮੌਸਮ ਬਦਲ ਰਹੇ ਨੇ, ਉਵੇਂ ਜ਼ਿਕਰੀ ਸਿਆਸਤਦਾਨ ਵੀ ਬਦਲ ਰਹੇ ਨੇ। ਤੁਹਾਡੇ ਅਜ਼ੀਜ਼ ਰਹੇ ਦਲਵੀਰ ਸਿੰਘ ਗੋਲਡੀ, ਉਹ ਵੀ ਆਮ ਆਦਮੀ ਪਾਰਟੀ 'ਚ ਚਲੇ ਗਏ। ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਦੇ ਵੱਲੋਂ ਕੱਲ੍ਹ ਇੱਕ ਕੰਪੇਨ ਕਰੀ ਜਾ ਰਹੀ ਸੀ, ਕਹਿ ਰਹੇ ਸੀ ਕਿ ਦੂਜੀਆਂ ਪਾਰਟੀਆਂ ਨੂੰ ਲੀਡਰ ਹੀ ਨਹੀਂ ਮਿਲ ਰਹੇ, ਉਹ ਸਾਡੇ ਤੋਂ ਮੰਗ ਰਹੇ ਨੇ ਲੀਡਰ। ਭਗਵੰਤ ਮਾਨ ਕਹਿ ਰਿਹਾ ਸੀ ਇਹ ਕਹਿੰਦੇ ਛੱਜ ਤਾਂ ਬੋਲੇ, ਛਾਨਣੀ ਵੀ ਬੋਲੇ। ਤੁਸੀਂ ਦੱਸੋ, ਇੱਥੇ ਬਾਈ ਇਲੈਕਸ਼ਨ ਆਈ, ਇਹਨਾਂ ਨੂੰ ਬੰਦਾ ਨਹੀਂ ਮਿਲਿਆ, ਇਹਨਾਂ ਨੇ ਕਾਂਗਰਸ 'ਚੋਂ ਰਿੰਕੂ ਲਿਆ। ਉਸ ਤੋਂ ਬਾਅਦ ਹੁਣ ਫੇਰ ਰਿੰਕੂ ਇਹਨਾਂ ਨੂੰ ਛੱਡ ਕੇ ਚਲੇ ਗਿਆ, ਫੇਰ ਬੰਦਾ ਨਹੀਂ ਮਿਲਿਆ, ਇਹਨਾਂ ਨੇ ਅਕਾਲੀਆਂ 'ਚੋਂ ਟੀਨੂ ਲਿਆ। ਆ ਹੁਸ਼ਿਆਰਪੁਰ ਦੇ ਵਿੱਚ ਇਹ ਚੱਬੇਵਾਲ ਨੂੰ ਕਾਂਗਰਸ 'ਚੋਂ ਲਿਆ ਕੇ ਖੜਾ ਕੀਤਾ ਹੈ।
ਫਤਿਹਗੜ੍ਹ ਸਾਹਿਬ ਦੇ ਵਿੱਚ ਕਾਂਗਰਸ ਚੋਂ ਜੀਪੀ ਨੂੰ ਜਾ ਕੇ ਖੜਾ ਕੀਤਾ ਹੈ। ਮੈਂ ਪੁੱਛਣਾ ਚਾਹੁੰਦਾ ਹਾਂ ਕਿ ਬੰਦੇ ਤਾਂ ਤੁਹਾਨੂੰ ਨਹੀਂ ਮਿਲ ਰਹੇ, ਪਰ ਮੈਂ ਇਹ ਵੀ ਪੁੱਛਣਾ ਚਾਹੁੰਦਾ ਕਿ ਜਿਹੜੇ ਇਨਕਲਾਬ ਦੇ ਨਾਅਰੇ ਥੱਲੇ ਨੌਜਵਾਨ ਆਏ ਸੀ ਤੁਹਾਡੇ ਕੋਲ, ਜਿਨ੍ਹਾਂ ਨੇ ਆਪਣੇ ਘਰ ਦਾ ਦਾਅ 'ਤੇ ਲਾਤੇ, ਜਿਨ੍ਹਾਂ ਨੇ ਆਪਣੀ ਸਾਰਾ ਕੁਝ ਦਾਅ 'ਤੇ ਲਾ ਕੇ ਪਾਰਟੀ ਨੂੰ ਇਹ ਸਮਝ ਕੇ ਤਗੜਾ ਕੀਤਾ ਕਿ ਤੁਸੀਂ ਇਨਕਲਾਬੀ ਹੋ, ਉਹਨਾਂ ਨੂੰ ਕਿਉਂ ਨਹੀਂ ਟਿਕਟ? ਕਿਉਂ ਨੌਜਵਾਨਾਂ ਨੂੰ ਤੁਸੀਂ ਬਰਗਲਾ ਕੇ ਪਿੱਛੇ ਤਾਂ ਲਾਇਆ, ਲੇਕਿਨ ਟਿਕਟਾਂ ਨਹੀਂ? ਟਿਕਟਾਂ ਤੁਸੀਂ ਫੇਰ ਬਾਹਰ ਤੋਂ ਲਿਆ ਕੇ ਦਿੰਦੇ ਹੋ। ਤੁਸੀਂ ਪਹਿਲਾਂ ਕਹਿੰਦੇ ਸੀ ਅਸੀਂ ਤਾਂ ਫੜੀ ਵਾਲੇ ਨੂੰ ਵੀ ਐਮਐਲਏ ਮੰਤਰੀ ਬਣਾ ਦਿੰਦੇ, ਹੁਣ ਕਿਉਂ ਨਹੀਂ ਦਿੱਤੀ ਉਹਨਾਂ ਨੂੰ ਟਿਕਟਾਂ ਜਿਹੜੇ ਤੁਹਾਡੇ ਪਿੱਛੇ ਲੱਗੇ ਹੋਏ ਸੀ? ਇਹਨਾਂ ਦੀਆਂ ਇਹ ਕਹਿੰਦੇ ਸੀ ਅਸੀਂ ਕਿਸੇ ਨਾਲ ਅਲਾਇੰਸ ਨਹੀਂ ਕਰਦੇ, ਹੁਣ ਕਾਂਗਰਸ ਨਾਲ ਵੀ ਕੀਤਾ ਹੋਇਆ, ਇਹ ਇੰਡੀਆ ਅਲਾਇੰਸ ਵਿੱਚ ਵੀ ਹੈਗੇ। ਇਹ ਕਹਿੰਦੇ ਸੀ ਅਸੀਂ ਬਾਹਰੋਂ ਬੰਦਾ ਨਹੀਂ ਲਿਆਉਂਦੇ, ਇਹ ਕਹਿੰਦੇ ਸੀ ਅਸੀਂ VIP ਕਲਚਰ ਖਤਮ ਕਰ ਦਾਂਗੇ, ਇਹ ਕਹਿੰਦੇ ਜੀ ਅਸੀਂ ਕਰਪਸ਼ਨ ਨਹੀਂ ਕਰਾਂਗੇ। ਇੱਥੇ ਦੁਨੀਆ ਭਰ ਦੀ ਕਰਪਸ਼ਨ ਹੋ ਰਹੀ, ਦੁਨੀਆ ਭਰ ਦੇ ਨਸ਼ੇ ਵਿਕ ਰਹੇ। ਕਿਹੜੀ ਆਈਡੀਓਲੋਜੀ ਪਰ ਭਗਵੰਤ ਮਾਨ ਖੜਾ ਹੈ? ਕਰ ਕਿਆ ਰਿਹਾ ਹੈ? ਮੈਂ ਪਹਿਲਾਂ ਕਿਹਾ ਸੀ ਸ਼ਰਾਬੀ ਨੂੰ ਤਾਂ ਕੋਈ ਨਿਆਣਾ ਨਹੀਂ ਫੜਾਉਂਦਾ, ਆਪਾਂ ਪੰਜਾਬ ਸਾਂਭੀ ਜਾਂਦੇ ਹਾਂ। ਤੇ ਅੱਜ ਪੰਜਾਬ ਦਾ ਇੰਨਾ ਬੜਾ ਨੁਕਸਾਨ ਹੋ ਗਿਆ, ਪਿਛਲੇ 2 ਸਾਲ ਕਾਲੇ ਅੱਖਰਾਂ 'ਚ ਲਿਖਣ ਵਾਲੇ ਸਾਲ ਬਣ ਗਏ ਆ। ਤੇ ਜੇ ਇਹ ਹੋਰ ਥੋੜੀ ਦੇਰ ਰਹਿ ਗਏ ਤਾਂ ਇਹ ਪੰਜਾਬ ਨੂੰ ਬਿਲਕੁਲ ਮਲੀਆ ਮੇਟ ਕਰ ਦੇਣਗੇ। ਮੈਂ ਇਹ ਦੱਸ ਰਿਹਾ ਤੁਹਾਨੂੰ ਕਿ ਆਹ 4 ਤਰੀਕ ਲੰਘਣੀ ਹੈ, 2 ਮਹੀਨੇ ਦੇ ਵਿੱਚ ਇਹ ਜਿਹੜੀ ਸਰਕਾਰ ਹੈ ਚਲਦੀ ਹੋ ਜਾਣੀ ਹੈ, ਗਿਰ ਜਾਣੀ ਹੈ। ਪੰਜਾਬ ਦੇ ਪੁੱਤਾਂ ਦੇ ਉੱਪਰ NSA ਲੱਗ ਗਈ, ਪੰਜਾਬ ਦੇ ਪੁੱਤਾਂ ਨੂੰ ਡਿਬਰੂਗੜ੍ਹ ਦੇ ਵਿੱਚ ਭੇਜ ਦਿੱਤਾ ਗਿਆ, ਜੇਲ੍ਹਾਂ ਭਰ ਦਿੱਤੀਆਂ ਗਈਆਂ ਲਗਾਤਾਰ। ਮਾਹੌਲ ਫਿਰ ਉਹੀ 84 ਤੋਂ ਲੈ ਕੇ 95 ਤੱਕ ਦਾ ਜੋ ਦੌਰ ਪੰਜਾਬ ਨੇ ਦੇਖਿਆ ਉਹ ਸਾਹਮਣੇ ਹੂ ਖੜਾ ਕਰ ਦਿੱਤਾ। ਇਹ ਉਸ ਮਾਹੌਲ ਦੇ ਵਿੱਚੋਂ ਕਿਵੇਂ ਗੁਜ਼ਰੇ? ਪੰਜਾਬ ਦੇ ਲੋਕ ਸੱਚੀ ਮੁੱਚੀ ਇਹਨਾਂ ਨੂੰ ਸੱਚੇ ਸਮਝ ਕੇ ਗੱਲਾਂ ਵਿੱਚ ਆ ਗਏ। ਇਹਨਾਂ ਨੇ ਲੋਕਾਂ ਨੂੰ ਬੜਾ ਭਾਰੀ ਧੋਖਾ ਦਿੱਤਾ ਹੈ। ਕਿਸਾਨੀ ਨੂੰ ਇਹ ਕਹਿੰਦਾ ਜੀ ਮੈਂ ਕਿਸਾਨ ਦਾ ਪੁੱਤ ਹੈ, ਤੁਸੀਂ ਮੈਨੂੰ ਜਿਤਾਓ। ਜਿੰਨਾ ਕਿਸਾਨੀ ਦਾ ਨੁਕਸਾਨ ਭਗਵੰਤ ਮਾਨ ਨੇ ਕੀਤਾ ਕਦੇ ਕਿਸੇ ਨੇ ਨਹੀਂ ਕੀਤਾ। 12,000 ਮੁਆਵਜ਼ਾ ਹੁੰਦਾ ਸੀ, ਮੈਂ 2-3 ਮਹੀਨੇ ਮੁੱਖ ਮੰਤਰੀ ਰਿਹਾ, 17,000 ਕਰਕੇ 17,000 ਦਾ ਜਿੰਨਾ ਨਰਮਾ ਮਾਲ ਵਿੱਚ ਖਰਾਬ ਹੋਇਆ ਸੀ ਸਭ ਨੂੰ ਮੁਆਵਜ਼ਾ 17,000 ਪਲੱਸ 10% ਉਹਨਾਂ ਦੇ ਚੋਗਿਆਂ ਨੂੰ ਲੇਬਰ ਨੂੰ ਵੀ ਦਿੱਤਾ। ਤੇ ਇਸ ਬੰਦੇ ਨੇ ਕਿਹਾ ਸੀ ਮੈਂ ਮੁਰਗੀਆਂ ਦੇ ਵੀ ਦੇਵਾਂਗਾ, ਆਂਡਿਆਂ ਦੇ ਵੀ ਦੇਵਾਂਗਾ। 5 ਰੁਪਏ ਕਿਸੇ ਦੇ ਹੱਥ ਤੇ ਮੁਆਵਜ਼ਾ ਨਹੀਂ ਰੱਖਿਆ। ਮੁਆਵਜ਼ਾ 17,000 ਤੋਂ ਘਟਾ ਕੇ 6700 ਕਰਤਾ। ਕਿਸਾਨਾਂ ਦੀ ਉਹ ਕਟਾਈ ਕੀਤੀ ਹੈ ਇਹਨੇ। ਹਰਿਆਣੇ 'ਚੋਂ ਆ ਕੇ ਇੱਧਰ ਗੋਲੀਆਂ ਚਲਾਈਆਂ, ਸਾਡੇ ਕਿਸਾਨ ਮਾਰਿਆ ਗਿਆ, ਸਾਡੇ ਉੱਥੇ ਨੌਜਵਾਨ ਔਰ ਕਿਸਾਨ ਫੱਟੜ ਹੋਏ, ਕਿਸੇ ਤੇ ਇਹਨੇ ਕੋਈ ਕਾਰਵਾਈ ਨਹੀਂ ਕੀਤੀ। ਸਿੱਖੀ ਦੇ ਖਿਲਾਫ ਇਹ ਕਹਿੰਦਾ ਸੀ ਮੈਂ ਸਿੱਖ ਹਾਂ। ਇਹਨੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਗ੍ਰੰਥੀ ਦੱਸਿਆ। ਇਹਨੇ SGPC ਦਾ ਐਕਟ ਅਮੈਂਡ ਕੀਤਾ ਜਿਹੜਾ ਅੱਜ ਤੱਕ ਨਾ ਕਾਂਗਰਸ ਕਰ ਸਕੀ, ਨਾ BJP ਕਰ ਸਕੀ, ਨਾ ਅੰਗਰੇਜ਼ ਕਰ ਸਕੇ। ਔਰ ਇਹ ਸੰਧੀ ਸੀ ਕਿ SGPC ਦਾ ਜਿਹੜਾ 1925 ਦਾ ਸਿੱਖ ਐਕਟ ਹੈ ਉਹਨੂੰ ਤੁਸੀਂ ਅਮੈਂਡ ਨਹੀਂ ਕਰ ਸਕਦੇ ਬਿਨਾਂ ਕੌਨਫੀਡੈਂਸ ਲਏ ਵੇ SGPC ਨੂੰ ਜਾਂ ਸਿੱਖ ਕੌਮ ਨੂੰ। ਇਸ ਨੇ ਲੋਕਾਂ ਦੇ ਨਾਲ ਗਰਦਾਰੀ ਕੀਤੀ, ਸਿੱਖਾਂ ਦੇ ਨਾਲ। ਸਿੱਖਾਂ ਦੇ ਕਾਨੂੰਨ ਨੂੰ ਇਹਨੇ ਅਮੈਂਡ ਕੀਤਾ। ਅਜਿਹੇ ਬੰਦੇ ਨੂੰ ਕਿਆ ਰਗੜ ਕੇ ਫੋੜੇ ਪਰ ਲਾਣਾ? ਕਿੱਧਰ ਦਾ ਇਹ ਸਿੱਖ ਹੈ, ਕਿੱਧਰ ਦਾ ਇਹ ਕਿਸਾਨ ਹੈ? ਇਹ ਦੁਸ਼ਮਣ ਹੈ ਇਹਨਾਂ ਜਮਾਤਾਂ ਦਾ। ਇਸ ਬੰਦੇ ਦਾ ਕਿਆ ਦੀਨ ਧਨ ਮੈਂ ਮੈਨੂੰ ਨਹੀਂ ਪਤਾ, ਲੇਕਿਨ ਇਹ ਸਿੱਖ ਨਹੀਂ ਹੈ, ਇਹ ਕਿਸਾਨ ਨਹੀਂ ਹੈ, ਇਹ ਪੰਜਾਬ ਵਿਰੋਧੀ ਬੰਦਾ ਹੈ। ਤੁਸੀਂ ਕਹਿ ਰਹੇ ਹੋ ਕਿ ਸਿੱਖ ਨਹੀਂ, ਕਿਸਾਨ ਨਹੀਂ, ਪਰ ਮੁੱਖ ਮੰਤਰੀ ਸਾਹਿਬ ਤਾਂ ਇਹ ਕਹਿੰਦੇ ਕਿ ਅਸੀਂ ਰਾਤ ਨੂੰ 2-2 ਵਜੇ ਤੱਕ ਮੀਟਿੰਗਾਂ ਕਰਵਾਉਂਦੇ ਰਹੇ ਹਾਂ ਕਿਸਾਨਾਂ ਦੀਆਂ। ਅੱਜ ਤੱਕ ਕਿਹੜਾ ਮੁੱਖ ਮੰਤਰੀ ਜਿਹੜਾ ਰਾਤ ਨੂੰ 2-2 ਵਜੇ ਤੱਕ ਉੱਠਦਾ ਰਿਹਾ? ਹਾਲਾਂਕਿ ਅਸੀਂ ਤੁਹਾਨੂੰ ਦੇਖਦੇ ਰਹੇ ਹਾਂ, ਤੁਸੀਂ ਚੱਲਦੇ ਫਿਰਦੇ ਰਹੇ ਹੋਗੇ। ਉਹ ਕਹਿੰਦਾ ਜੀ ਮੈਂ ਵਕੀਲ ਬਣਿਆ, ਇਹੀ ਕਹਿੰਦਾ ਕਿਸਾਨਾਂ ਦਾ। ਇਹੋ ਜਿਹੇ ਮਾੜੇ ਵਕੀਲ ਤੇ ਕਿਆ ਕਰਾਉਣਾ ਹੈ ਜਿਹੜਾ ਸਾਰੇ ਕੇਸ ਹਾਰ ਜਾਵੇ? ਉਹ ਇਹੋ ਜਿਹੇ ਵਕੀਲ ਨੂੰ ਕਰਨਾ ਚਾਹੀਦਾ। ਅਜਿਹੇ ਮੀਡੀਏਟਰ, ਇਹੋ ਜਿਹੇ ਲੀਡਰ ਤੋਂ ਕਿਆ ਕਰਾਉਣਾ ਜਿਹੜਾ ਆਪਣੇ ਬੰਦਿਆਂ ਪਰ ਤਾਂ ਚਲਵਾਵੇ ਗੋਲੀਆਂ, ਉਹਨਾਂ ਨੂੰ ਕਰੇ ਫੱਟੜ, ਉਹਨਾਂ ਪਰ ਅਥਰੂ ਗੈਸ ਚੱਲੇ ਤੇ ਦੂਜਿਆਂ ਤੇ ਕੋਈ ਕਾਰਵਾਈ ਨਾ ਬਾਈ ਨਾ ਕਰੇ। ਜਿਹੜਾ ਜਲੰਧਰ ਸੀਟ ਆ ਇਸ ਨੂੰ ਕਾਫੀ ਹੌਟ ਸੀਟ ਮੰਨਿਆ ਗਿਆ। ਜਦੋਂ ਬਾਈ ਇਲੈਕਸ਼ਨ ਹੋਈ ਉਦੋਂ ਚੌਧਰੀ ਪਰਿਵਾਰ ਤੁਹਾਡੇ ਨਾਲ ਹਿੱਕ ਠੋਕ ਕੇ ਖੜਾ ਸੀ, ਚੌਧਰੀ ਪਰਿਵਾਰ ਨੂੰ ਟਿਕਟ ਦਿੱਤੀ ਗਈ। ਇਸ ਵਾਰ ਜਿਹੜਾ ਕਿ ਉਹ ਵੀ ਬਦਲ ਚੁੱਕੇ ਨੇ। ਇਹ ਚੌਧਰੀ ਪਰਿਵਾਰ ਦੇ ਨਾਲ ਮੈਂ ਖੜਾ ਸੀ ਹਿੱਕ ਠੋਕ ਕੇ ਜਦੋਂ ਉਹਨਾਂ ਨੂੰ ਟਿਕਟ ਮਿਲੀ। ਮੌਕੇ ਦੀ ਸਰਕਾਰ ਨੂੰ ਕਿਵੇਂ ਦੇਖਦੇ ਹੋ? ਜਿਹੜੇ ਵੱਡੇ ਵਾਅਦੇ ਗਰੰਟੀਆਂ ਦੇ ਕੇ ਸਰਕਾਰ ਆਈ, ਉਹ ਗਰੰਟੀਆਂ ਦੇ ਵਿੱਚੋਂ ਕਿੰਨੀਆਂ ਗਰੰਟੀਆਂ ਪੂਰੀਆਂ ਹੋਈਆਂ? ਕਿਉਂਕਿ ਤੁਸੀਂ ਇੱਕ ਚੋਣ ਕੰਪੇਨ ਕਰ ਰਹੇ ਹੋ, ਲੋਕਾਂ ਦੇ ਵਿੱਚ ਵਿਚਰਦੇ ਹੋ। 26 ਜਨਵਰੀ ਦਾ ਤੇ 15 ਅਗਸਤ ਦਾ ਇੱਕ ਐਸਾ ਦਿਨ ਹੁੰਦਾ ਸੰਵਿਧਾਨ ਦਾ ਜਦੋਂ ਮੁੱਖ ਮੰਤਰੀ ਸਟੇਜ ਤੇ ਖੜ ਕੇ ਆਪਣੀਆਂ ਸਰਕਾਰ ਦੀਆਂ ਉਪਲਬਧੀਆਂ ਗਿਣਾਉਂਦਾ ਹੈ। ਪਰ ਮੁੱਖ ਮੰਤਰੀ ਕੋਲ ਕੋਈ ਸਰਕਾਰ ਦੀ ਉਪਲਬਧੀ ਗਿਣਾਉਣ ਨੂੰ ਹੈ ਹੀ ਨਹੀਂ ਸੀ, ਉਹ ਆਪਣੀ ਉਪਲਬਧੀ ਗਿਣਾਉਣ ਲੱਗ ਗਿਆ।
ਕਹਿੰਦਾ ਜੀ ਮੇਰੇ ਖੁਸ਼ੀ ਆਉਣ ਵਾਲੀ ਹੈ। ਉਹ ਯਾਰ ਤੂੰ ਸਰਕਾਰ ਦੀ ਗੱਲ ਕਰ। ਥੋੜੇ ਦਿਨਾਂ ਬਾਅਦ ਉਹਦੇ ਬੱਚਾ ਹੋਇਆ ਤਾਂ ਮੈਨੂੰ ਪੱਤਰਕਾਰ ਕਹਿੰਦੇ ਬਈ ਜੀ ਉਹਨਾਂ ਦੇ ਬੱਚਾ ਹੋਇਆ, ਤੁਹਾਡਾ ਕੀ ਕਹਿਣਾ? ਮੈਂ ਕਿਹਾ ਜੀ ਉਹਨਾਂ ਨੇ ਐਲਾਨ ਕੀਤਾ ਸੀ ਕਿ ਬੱਚਾ ਹੋਣਾ ਹੈ ਤੇ ਅੱਜ ਬੱਚਾ ਹੋਇਆ। ਮੈਂ ਉਹਨਾਂ ਨੂੰ ਵਧਾਈ ਦਿੰਦਾ, ਪਰ 2 ਸਾਲ ਤੋਂ ਪਹਿਲੇ ਹੀ ਐਲਾਨ ਹੈ ਜਿਹੜਾ ਉਹਨਾਂ ਦਾ ਪੂਰਾ ਹੋਇਆ, ਹੋਰ ਤਾਂ ਕੁਝ ਕੀਤਾ ਨਹੀਂ। ਕਿ ਤੁਸੀਂ ਕਹਿੰਦੇ ਹੋ ਕਿ ਆਮ ਆਦਮੀ ਨੇ ਕੀ ਕੀਤਾ? ਇਹਨਾਂ ਨੇ 2 ਸਾਲ ਦੇ ਵਿੱਚ ਨੁਕਸਾਨ ਕੀਤਾ ਪੰਜਾਬ ਦਾ। 80,000 ਕਰੋੜ ਕਰਜ਼ਾ ਲੈ ਲਿਆ, 1 ਰੁਪਈਆ ਥੱਲੇ ਕਿਤੇ ਲੱਗਿਆ ਵਾ ਨਹੀਂ ਲੱਗਦਾ। ਇਸ ਕਰਕੇ ਇਹਨਾਂ ਨੇ ਸਾਡੇ ਪੈਸੇ ਜਹਾਜ਼ਾਂ ਦੇ ਧੂਏ 'ਚ ਰੋਲਤੇ। ਇਹਨਾਂ ਨੇ ਆਮ ਆਦਮੀ ਪਾਰਟੀ ਦੀ ਮਸ਼ਹੂਰੀਆਂ ਕਰਨ ਵਾਸਤੇ ਸਾਡਾ ਪੈਸਾ ਖਤਮ ਕਰਤਾ। ਇਹ ਲੋਕ ਕਿਸੇ ਤਰ੍ਹਾਂ ਵੀ ਪੰਜਾਬ ਦੇ ਪ੍ਰਸ਼ਾਸਕ ਰਾਜੇ ਜਾਂ ਮੁੱਖ ਮੰਤਰੀ ਰਹਿਣ ਦੇ ਕਾਬਿਲ ਨਹੀਂ ਹੈ। ਜਿਹੜੀ ਕਹਿੰਦੇ ਸੀ ਖੜਾਂਗੇ ਨਾ ਤੇਰੇ ਛੱਡ ਕੇ ਮੈਦਾਨ ਭੱਜ ਗਏ, ਤੁਸੀਂ ਵੀ ਪਿਛਲੀ ਇੰਟਰਵਿਊ ਦੇ ਵਿੱਚ ਇੱਕ ਜ਼ਿਕਰ ਕੀਤਾ, ਉਹ ਕਿਹੜੇ ਬੰਦੇ ਸੀ ਜਿਹੜੇ ਮੈਦਾਨ ਛੱਡ ਕੇ ਭੱਜ ਗਏ ਸੀ? ਮੌਸਮ ਵਾਂਗੂ ਬਦਲ ਗਏ, ਅਸੀਂ ਰੁੱਖਾਂ ਵਾਂਗੂ ਖੜੇ ਰਹੇ। ਲੋਕ ਉਸੇ ਤਰ੍ਹਾਂ ਖੜੇ ਆ ਰੁੱਖਾਂ ਵਾਂਗੂ। ਲੋਕ ਪਾਰਟੀ ਦੀ ਮਦਦ ਕਰ ਰਹੇ ਆ। ਜਿਵੇਂ ਪੰਜਾਬ ਦੇ ਮੌਸਮ ਬਦਲ ਰਹੇ ਨੇ, ਉਵੇਂ ਜ਼ਿਕਰੀ ਸਿਆਸਤਦਾਨ ਵੀ ਬਦਲ ਰਹੇ ਨੇ। ਤੁਹਾਡੇ ਅਜ਼ੀਜ਼ ਰਹੇ ਦਲਵੀਰ ਸਿੰਘ ਗੋਲਡੀ, ਉਹ ਵੀ ਆਮ ਆਦਮੀ ਪਾਰਟੀ ਚਲੇ ਗਏ। ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਦੇ ਵੱਲੋਂ ਕੱਲ ਇੱਕ ਕੰਪੇਨ ਕਰੀ ਜਾ ਰਹੀ ਸੀ, ਕਹਿ ਰਹੇ ਸੀ ਕਿ ਦੂਜੀਆਂ ਪਾਰਟੀਆਂ ਨੂੰ ਲੀਡਰ ਹੀ ਨਹੀਂ ਮਿਲ ਰਹੇ, ਉਹ ਸਾਡੇ ਤੋਂ ਮੰਗ ਰਹੇ ਨੇ ਲੀਡਰ। ਕਹਿੰਦੇ ਛੱਜ ਤਾਂ ਬੋਲੇ, ਛਾਨਣੇ ਵੀ ਬੋਲੇ। ਤੁਸੀਂ ਦੱਸੋ, ਇੱਥੇ ਬਾਈ ਇਲੈਕਸ਼ਨ ਆਈ, ਇਹਨਾਂ ਨੂੰ ਬੰਦਾ ਨਹੀਂ ਮਿਲਿਆ, ਇਹਨਾਂ ਨੇ ਕਾਂਗਰਸ ਚੋਂ ਰਿੰਕੂ ਲਿਆ। ਉਸ ਤੋਂ ਬਾਅਦ ਹੁਣ ਫੇਰ ਰਿੰਕੂ ਇਹਨਾਂ ਨੂੰ ਛੱਡ ਕੇ ਚਲੇ ਗਿਆ, ਫੇਰ ਬੰਦਾ ਨਹੀਂ ਮਿਲਿਆ, ਇਹਨਾਂ ਨੇ ਅਕਾਲੀਆਂ ਚੋਂ ਰਿੰਕੂ ਲਿਆ। ਮੈਂ ਪਹਿਲਾਂ ਕਿਹਾ ਸੀ ਸ਼ਰਾਬੀ ਨੂੰ ਤਾਂ ਕੋਈ ਨਿਆਣਾ ਨਹੀਂ ਫੜਾਉਂਦਾ, ਆਪਾਂ ਪੰਜਾਬ ਸਾਂਭੀ ਜਾਂਦੇ ਆ। ਤੇ ਅੱਜ ਪੰਜਾਬ ਦਾ ਇੰਨਾ ਬੜਾ ਨੁਕਸਾਨ ਹੋ ਗਿਆ। ਪਿਛਲੇ 2 ਸਾਲ ਕਾਲੇ ਅੱਖਰਾਂ 'ਚ ਲਿਖਣ ਵਾਲੇ ਸਾਲ ਬਣ ਗਏ ਆ। ਤੇ ਜੇ ਇਹ ਹੋਰ ਥੋੜੀ ਦੇਰ ਰਹਿ ਗਏ ਤਾਂ ਇਹ ਪੰਜਾਬ ਨੂੰ ਬਿਲਕੁਲ ਮੜੀਆ ਮੀਟ ਕਰ ਦੇਣਗੇ। ਇਹਨਾਂ ਨੇ ਲੋਕਾਂ ਨੂੰ ਬੜਾ ਭਾਰੀ ਧੋਖਾ ਦਿੱਤਾ ਹੈ। ਕਿਸਾਨੀ ਨੂੰ ਇਹ ਕਹਿੰਦਾ ਜੀ ਮੈਂ ਕਿਸਾਨ ਦਾ ਪੁੱਤ, ਤੁਸੀਂ ਮੈਨੂੰ ਜਿਤਾਓ। ਜਿੰਨਾ ਕਿਸਾਨੀ ਦਾ ਨੁਕਸਾਨ ਭਗਵੰਤ ਮਾਨ ਨੇ ਕੀਤਾ ਕਦੇ ਕਿਸੇ ਨੇ ਨਹੀਂ ਕੀਤਾ। ਤੇ ਇਸ ਬੰਦੇ ਨੇ ਕਿਹਾ ਸੀ ਮੈਂ ਮੁਰਗੀਆਂ ਦੇ ਵੀ ਦੇਵਾਂਗਾ, ਆਂਡਿਆਂ ਦੇ ਵੀ ਦੇਵਾਂਗਾ। 5 ਰੁਪਏ ਕਿਸੇ ਦੇ ਹੱਥ ਦੇ ਮੁਆਵਜ਼ਾ ਨਹੀਂ ਰੱਖਿਆ। ਮੁਆਵਜ਼ਾ 17,000 ਤੋਂ ਘਟਾ ਕੇ 6700 ਕਰਤਾ। ਸਿੱਖੀ ਦੇ ਖਿਲਾਫ ਇਹ ਕਹਿੰਦਾ ਸੀ ਮੈਂ ਸਿੱਖ ਹਾਂ। ਇਹਨੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਗ੍ਰੰਥੀ ਦੱਸਿਆ। ਸਿੱਖਾਂ ਦੇ ਕਾਨੂੰਨ ਨੂੰ ਇਹਨੇ ਅਮੈਂਡ ਕੀਤਾ। ਅਜਿਹੇ ਬੰਦੇ ਨੂੰ ਕਿਆ ਰਗੜ ਕੇ ਫੋੜੇ ਪਰ ਲਾਣਾ? ਕਿੱਧਰ ਦਾ ਇਹ ਸਿੱਖ ਹੈ? ਸਿਰ ਤੇ ਤਾਜ ਵੇਖਣ ਨੂੰ ਜਵਾਨਾ ਰੁਕ ਗਿਆ ਏ, ਫਿਰ ਉਹੀ ਪਰਵਾਜ਼ ਵੇਖਣ ਨੂੰ। ਤਾਂ ਵਾਕਈ ਜਿਹੜਾ ਕਿ ਜਵਾਨਾ ਇੱਕ ਸਮੇਂ ਦੇ ਲਈ ਰੁਕ ਗਿਆ ਸੀ ਕਿ ਸਰਦਾਰ ਚਰਨਜੀਤ ਸਿੰਘ ਚੰਨੀ ਜਿਹੜੇ ਕਿ ਸਾਬਕਾ ਮੁੱਖ ਮੰਤਰੀ ਨੇ, ਫਿਰ ਕਦੋਂ ਲੋਕਾਂ ਦੇ ਵਿੱਚ ਵਿਚਰਨਗੇ, ਕਦੋਂ ਜਿਹੜਾ ਕਿ ਸਾਡੇ ਮੁੱਦਿਆਂ ਦੀ ਗੱਲ ਕਰਨਗੇ। ਤਾਂ ਸਾਡੇ ਨਾਲ ਅੱਜ ਸਾਬਕਾ CM ਮੌਜੂਦ ਨੇ। ਚੰਨੀ ਸਾਹਿਬ ਬਹੁਤ ਸਵਾਗਤ ਆ। ਵਾਹਿਗੁਰੂ ਜੀ ਕਾ ਖਾਲਸਾ। ਧੰਨਵਾਦ। ਜਿਵੇਂ ਮੈਂ ਸ਼ੁਰੂਆਤ ਦੇ ਵਿੱਚ ਕਿਹਾ ਕਿ ਕਲੇਜੇ ਤੀਰ ਵੇਖਣ ਨੂੰ, ਸਿਰ ਤੇ ਤਾਜ ਵੇਖਣ ਨੂੰ ਜਵਾਨਾ ਰੁਕ ਗਿਆ ਏ, ਫਿਰ ਉਹੀ ਪਰਵਾਜ਼ ਵੇਖਣ ਨੂੰ। ਵਾਕਈ ਜਵਾਨਾ ਰੁਕ ਗਿਆ ਸੀ ਇੱਕ ਸਮੇਂ ਦੇ ਲਈ। ਪਰਮਾਤਮਾ ਦੀ ਮੌਜ ਹੁੰਦੀ ਹੈ, ਉਹ ਜਿੱਥੇ ਰੱਖਦਾ ਉੱਥੇ ਬੰਦੇ ਨੂੰ ਰਹਿਣਾ ਚਾਹੀਦਾ। ਤਾਂ ਇੱਕ ਵਾਰ ਜ਼ਰੂਰ ਹਾਰ ਦੇ ਕਾਰਨ ਔਰ ਕੰਮ ਨਹੀਂ ਸੀ ਲੋਕਾਂ ਵਾਸਤੇ, ਲੇਕਿਨ ਮੈਂ ਫਿਰ ਵੀ ਲੋਕਾਂ 'ਚ ਵਿਚਰਦਾ ਰਿਹਾ। ਤੇ ਅੱਜ ਫਿਰ ਮੌਕਾ ਲੋਕ ਔਰ ਪਰਮਾਤਮਾ ਵੱਲੋਂ ਦਿੱਤਾ ਜਾ ਰਿਹਾ। ਤੇ ਇਲੈਕਸ਼ਨ ਦਾ ਟਿਕਟ ਮਿਲਿਆ, ਜਲੰਧਰ ਵਿੱਚ ਆਇਆ। ਵੱਡਾ ਉਤਸ਼ਾਹ ਜਿਹੜਾ ਹੈ ਲੋਕਾਂ ਦਾ ਦੇਖਣ ਨੂੰ ਮਿਲ ਰਿਹਾ ਇੱਥੇ। ਤੇ ਲੋਕ ਆਪ ਉਮੜ ਕੇ ਮੀਟਿੰਗਾਂ ਕਰਾ ਰਹੇ। ਮੇਰੀ ਇਲੈਕਸ਼ਨ ਲੋਕ ਹੀ ਚਲਾ ਰਹੇ, ਮੈਂ ਨਹੀਂ ਚਲਾ ਰਿਹਾ। ਤੇ ਵੱਡੇ ਪੱਧਰ ਤੇ ਮੈਨੂੰ ਰੁਝਾਨ ਦਿਖ ਰਿਹਾ। ਚੰਨੀ ਸਾਹਿਬ, ਜਿਹੜਾ ਜਲੰਧਰ ਸੀਟ ਆ, ਇਸ ਨੂੰ ਕਾਫੀ ਹੌਟ ਸੀਟ ਮੰਨਿਆ ਗਿਆ। ਜਦੋਂ ਬਾਈ ਇਲੈਕਸ਼ਨ ਹੋਈ ਉਦੋਂ ਚੌਧਰੀ ਪਰਿਵਾਰ ਤੁਹਾਡੇ ਨਾਲ ਹਿੱਕ ਠੋਕ ਕੇ ਖੜਾ ਸੀ। ਚੌਧਰੀ ਪਰਿਵਾਰ ਨੂੰ ਟਿਕਟ ਦਿੱਤੀ ਗਈ। ਇਸ ਵਾਰ ਜਿਹੜਾ ਕਿ ਉਹ ਵੀ ਬਦਲ ਚੁੱਕੇ ਨੇ। ਇਹ ਚੌਧਰੀ ਪਰਿਵਾਰ ਦੇ ਨਾਲ ਮੈਂ ਖੜਾ ਸੀ ਇੱਕ ਠੋਕ ਕੇ। ਜਦੋਂ ਉਹਨਾਂ ਨੂੰ ਟਿਕਟ ਮਿਲੀ ਤਾਂ ਉਹਨਾਂ ਨੇ ਮੈਨੂੰ ਕਿਹਾ ਸੀ ਕਿ ਅਸੀਂ ਤੁਹਾਡੇ ਘਰ ਆਉਣਾ ਹੈ ਤੁਹਾਨੂੰ ਕਹਿਣ ਵਾਸਤੇ। ਮੈਂ ਕਿਹਾ ਵੀ ਤੁਹਾਨੂੰ ਆਉਣ ਦੀ ਕੀ ਲੋੜ ਹੈ, ਤੁਹਾਨੂੰ ਪਾਰਟੀ ਨੇ ਟਿਕਟ ਦੇ ਦਿੱਤੀ, ਮੈਂ ਆ ਰਿਹਾ। ਤੇ ਮੈਂ ਇੱਥੇ ਆ ਕੇ ਉਹਨਾਂ ਦੀ ਪੂਰੀ ਮਦਦ ਕੀਤੀ। ਲੇਕਿਨ ਉਹ ਕਿਸੇ ਮੈਨੂੰ ਇਹ ਲੱਗਦਾ ਕਿ ਉਹ ਸਿਰਫ ਇੰਨਾ ਹੀ ਚਾਹੁੰਦੇ ਕਿ ਉਹਨਾਂ ਦੇ ਪਰਿਵਾਰ ਵਿੱਚ ਹੀ ਸਭ ਕੁਝ ਰਹੇ। ਉਹਨਾਂ ਦੇ ਪਰਿਵਾਰ 'ਚ ਇੱਕ MLA ਹੈਗਾ ਤੇ MP ਵੀ ਪਹਿਲਾਂ ਰਿਹਾ ਤੇ ਹੁਣ ਮਾਤਾ ਜੀ ਬਜ਼ੁਰਗ ਵੀ ਹੋ ਗਏ ਆ। ਸੋ ਜ਼ਰੂਰੀ ਨਹੀਂ ਸੀ ਕਿ ਉਹਨਾਂ ਨੂੰ ਟਿਕਟ ਮਿਲਦਾ। ਉਹਨਾਂ ਨੂੰ ਇਹ ਰੀਕਨਸਾਈਲ ਕਰਨਾ ਚਾਹੀਦਾ ਸੀ ਤੇ ਅੱਗੇ ਵਧਣਾ ਚਾਹੀਦਾ ਸੀ। ਚੰਨੀ ਸਾਹਿਬ, ਮੌਕੇ ਦੀ ਸਰਕਾਰ ਨੂੰ ਕਿਵੇਂ ਦੇਖਦੇ ਹੋ? ਜਿਹੜੇ ਵੱਡੇ ਵੱਡੇ ਵਾਅਦੇ ਗਰੰਟੀਆਂ ਦੇ ਕੇ ਸਰਕਾਰ ਆਈ, ਉਹ ਗਰੰਟੀਆਂ ਦੇ ਵਿੱਚੋਂ ਕਿੰਨੀਆਂ ਗਰੰਟੀਆਂ ਪੂਰੀਆਂ ਹੋਈਆਂ? ਕਿਉਂਕਿ ਤੁਸੀਂ ਇੱਕ ਚੋਣ ਕੰਪੇਨ ਕਰ ਰਹੇ ਹੋ, ਲੋਕਾਂ ਦੇ ਵਿੱਚ ਵਿਚਰਦੇ ਹੋ।
ਪਿਛਲੀ 26 ਜਨਵਰੀ ਨੂੰ ਮੈਂ ਦੇਖਿਆ ਸੀ ਕਿ 26 ਜਨਵਰੀ ਦਾ ਤੇ 15 ਅਗਸਤ ਦਾ ਇੱਕ ਐਸਾ ਦਿਨ ਹੁੰਦਾ ਸੰਵਿਧਾਨ ਦਾ ਜੀ ਜਦੋਂ ਮੁੱਖ ਮੰਤਰੀ ਸਟੇਜ ਤੇ ਖੜ ਕੇ ਆਪਣੀਆਂ ਸਰਕਾਰ ਦੀਆਂ ਉਪਲਬਧੀਆਂ ਗਿਣਾਉਂਦਾ ਹੈ। ਪਰ ਮੁੱਖ ਮੰਤਰੀ ਕੋਲ ਕੋਈ ਸਰਕਾਰ ਦੀ ਉਪਲਬਧੀ ਗਿਣਾਉਣ ਨੂੰ ਹੈ ਹੀ ਨਹੀਂ ਸੀ। ਉਹ ਆਪਣੀ ਉਪਲਬਧੀ ਗਿਣਾਉਣ ਲੱਗ ਗਿਆ। ਕਹਿੰਦਾ ਜੀ ਮੇਰੇ ਖੁਸ਼ੀ ਆਉਣ ਵਾਲੀ ਹੈ। ਉਹ ਯਾਰ ਤੂੰ ਸਰਕਾਰ ਦੀ ਗੱਲ ਕਰ। ਥੋੜੇ ਦਿਨਾਂ ਬਾਅਦ ਉਹਦੇ ਬੱਚਾ ਹੋਇਆ ਤਾਂ ਮੈਨੂੰ ਪੱਤਰਕਾਰ ਕਹਿੰਦੇ ਬਈ ਜੀ ਉਹਨਾਂ ਦੇ ਬੱਚਾ ਹੋਇਆ, ਤੁਹਾਡਾ ਕੀ ਕਹਿਣਾ? ਮੈਂ ਕਿਹਾ ਜੀ ਉਹਨਾਂ ਨੇ ਐਲਾਨ ਕੀਤਾ ਸੀ ਕਿ ਬੱਚਾ ਹੋਣਾ ਤੇ ਅੱਜ ਬੱਚਾ ਹੋਇਆ। ਮੈਂ ਉਹਨਾਂ ਨੂੰ ਵਧਾਈ ਦਿੰਦਾ, ਪਰ 2 ਸਾਲ 'ਚ ਪਹਿਲੇ ਹੀ ਐਲਾਨ ਹੈ ਜਿਹੜਾ ਉਹਨਾਂ ਦਾ ਪੂਰਾ ਹੋਇਆ, ਹੋਰ ਤਾਂ ਕੁਝ ਕੀਤਾ ਨਹੀਂ। ਤੁਸੀਂ ਤਾਂ ਮੈਨੂੰ ਦੱਸੋ, ਕਿਸੇ ਪੰਚਾਇਤ ਦੇ ਹੱਥ ਤੇ 5 ਰੁਪਏ ਨਹੀਂ ਰੱਖੇ, ਕਿਸੇ ਕਾਰਪੋਰੇਸ਼ਨ ਨੂੰ ਪੈਸੇ ਨਹੀਂ ਦਿੱਤੇ, ਔਰ ਬਾਹਰ ਕਿਸ ਤਰ੍ਹਾਂ ਕੂੜਾ ਪਿਆ ਜਲੰਧਰ ਦੇ ਵਿੱਚ। ਨਸ਼ਿਆਂ ਦੀ ਇੰਨੀ ਭਰਮਾਰ ਹੋ ਗਈ ਹੈ। ਇਹ ਕਹਿੰਦੇ ਸੀ ਅਸੀਂ ਇਨਕਲਾਬੀ ਹੈ, ਨਸ਼ਾ ਖਤਮ ਕਰ ਦਾਂਗੇ। ਇੱਥੇ ਜਲੰਧਰ ਦੇ ਵਿੱਚ ਸਭ ਤੋਂ ਬੜਾ ਇਸ਼ੂ ਹੀ ਨਸ਼ਿਆਂ ਦਾ ਹੈ। ਮਾਵਾਂ ਭੈਣਾਂ ਬੱਚੇ ਨੌਜਵਾਨ ਮੁੰਡੇ ਮੇਰੇ ਸਾਹਮਣੇ ਖੜੇ ਹੋ ਜਾਂਦੇ ਜੀ ਸਾਡਾ ਨਸ਼ਾ ਖਤਮ ਕਰੋ। ਇਸ ਤਰੀਕੇ ਦੇ ਨਾਲ ਇੱਥੇ ਇਹਨਾਂ ਦੇ ਆਪਣੇ ਲੀਡਰ ਨਸ਼ਾ ਬਕਵਾ ਰਹੇ ਹੈ, ਜਿਹਦੇ ਕਰਕੇ ਇੱਥੇ ਅਰਾਜਕਤਾ ਫੈਲੀ ਹੋਈ ਹੈ। ਲੁੱਟਾਂ ਖੋਹਾਂ ਹੋ ਰਹੀਆਂ ਇੱਥੇ, ਦੜਾ ਸੱਟਾ ਚੱਲਦਾ ਇੱਥੇ, ਲਾਟਰੀ ਦਾ ਸਿਸਟਮ ਚੱਲਦਾ। ਜਿੰਨੀਆਂ ਕੁਰੀਤੀਆਂ ਸਮਾਜ ਦੇ ਵਿੱਚ ਹੋ ਸਕਦੀਆਂ ਉਸ ਤੋਂ ਵੀ ਜ਼ਿਆਦਾ ਇੱਥੇ ਜਲੰਧਰ ਦੇ ਵਿੱਚ ਇਹਨਾਂ ਦੇ ਆਪਣੇ ਲੀਡਰਾਂ ਵੱਲੋਂ ਫੈਲਾਈਆਂ ਜਾ ਰਹੀਆਂ, ਜਿਹਦੇ ਨਾਲ ਲੋਕ ਬੜੇ ਤੰਗ ਹੈ। ਤੇ ਇਸ ਕਰਕੇ ਕਿ ਤੁਸੀਂ ਕਹਿੰਦੇ ਹੋ ਕਿ ਆਮ ਆਦਮੀ ਨੇ ਕੀ ਕੀਤਾ, ਇਹਨਾਂ ਨੇ 2 ਸਾਲ ਦੇ ਵਿੱਚ ਨੁਕਸਾਨ ਕੀਤਾ ਪੰਜਾਬ ਦਾ। 80,000 ਕਰੋੜ ਕਰਜ਼ਾ ਲੈ ਲਿਆ, 1 ਰੁਪਈਆ ਥੱਲੇ ਕਿਤੇ ਲੱਗਿਆ ਵਾ ਨਹੀਂ ਲੱਗਦਾ। ਇਸ ਕਰਕੇ ਇਹਨਾਂ ਨੇ ਸਾਡੇ ਪੈਸੇ ਜਹਾਜ਼ਾਂ ਦੇ ਧੂਏ 'ਚ ਰੋਲਤੇ। ਇਹਨਾਂ ਨੇ ਆਮ ਆਦਮੀ ਪਾਰਟੀ ਦੀ ਮਸ਼ਹੂਰੀਆਂ ਕਰਨ ਵਾਸਤੇ ਸਾਡਾ ਪੈਸਾ ਖਤਮ ਕਰਤਾ। ਇਹ ਲੋਕ ਕਿਸੇ ਤਰ੍ਹਾਂ ਵੀ ਪੰਜਾਬ ਦੇ ਪ੍ਰਸ਼ਾਸਕ ਰਾਜੇ ਜਾਂ ਮੁੱਖ ਮੰਤਰੀ ਰਹਿਣ ਦੇ ਕਾਬਿਲ ਨਹੀਂ ਹੈ। ਜਿਹੜੇ ਕਹਿੰਦੇ ਸੀ ਖੜਾਂਗੇ ਨਾ ਤੇਰੇ ਛੱਡ ਕੇ ਮੈਦਾਨ ਭੱਜ ਗਏ, ਤੁਸੀਂ ਵੀ ਪਿਛਲੀ ਇੰਟਰਵਿਊ ਦੇ ਵਿੱਚ ਇੱਕ ਜ਼ਿਕਰ ਕੀਤਾ, ਤੋ ਕਿਹੜੇ ਬੰਦੇ ਸੀ ਜਿਹੜੇ ਮੈਦਾਨ ਛੱਡ ਕੇ ਭੱਜ ਗਏ? ਨਹੀਂ, ਉਹ ਤਾਂ ਕਿਸੇ ਨੇ ਇਹਦੇ ਬਾਰੇ ਪੁੱਛਿਆ ਸੀ, ਚੌਧਰੀ ਬਾਰੇ ਜਾਂ ਸਾਡੇ ਅਸਲ ਦੇ ਵਿੱਚ 2-3 ਲੀਡਰ ਜ਼ਰੂਰ ਗਏ ਹੈ, ਵਰਕਰ ਕੋਈ ਨਹੀਂ ਖੜਾ, ਲੋਕ ਉੱਥੇ ਖੜੇ ਹੈ। ਕਹਿੰਦਾ ਉਹ ਮੌਸਮ ਵਾਂਗੂ ਬਦਲ ਗਏ, ਅਸੀਂ ਰੁੱਖਾਂ ਵਾਂਗੂ ਖੜੇ ਰਹੇ। ਲੋਕ ਉਸੇ ਤਰ੍ਹਾਂ ਖੜੇ ਹੈ ਰੁੱਖਾਂ ਵਾਂਗੂ। ਲੋਕ ਪਾਰਟੀ ਦੀ ਮਦਦ ਕਰ ਰਹੇ ਹੈ। ਕਿਸੇ ਲੋਕਾਂ ਨੇ ਸਾਬਤ ਕਰਤਾ ਕਿ ਅਸੀਂ ਤੁਹਾਨੂੰ ਲੀਡਰ ਬਣਾਉਂਦੇ ਹੋ, ਤੁਸੀਂ ਸਾਨੂੰ ਵੋਟਰ ਨਹੀਂ ਬਣਾਉਂਦੇ। ਤੇ ਲੋਕ ਨੇ ਇਹ ਵੀ ਸਾਬਤ ਕਰਤਾ ਕਿ ਜੇ ਤੁਸੀਂ ਬਦਲੋਗੇ ਤਾਂ ਅਸੀਂ ਨਹੀਂ ਬਦਲਦੇ, ਅਸੀਂ ਆਪਣੀ ਪਾਰਟੀ ਔਰ ਸਮਾਜ ਔਰ ਲੋਕਾਂ ਦੀ ਬਿਹਤਰੀ ਵਾਸਤੇ ਖੜੇ ਆ। ਜਿਵੇਂ ਪੰਜਾਬ ਦੇ ਮੌਸਮ ਬਦਲ ਰਹੇ ਨੇ, ਉਵੇਂ ਜ਼ਿਕਰੀ ਸਿਆਸਤਦਾਨ ਵੀ ਬਦਲ ਰਹੇ ਨੇ। ਤੁਹਾਡੇ ਅਜ਼ੀਜ਼ ਰਹੇ ਦਲਵੀਰ ਸਿੰਘ ਗੋਲਡੀ, ਉਹ ਵੀ ਆਮ ਆਦਮੀ ਪਾਰਟੀ 'ਚ ਚਲੇ ਗਏ। ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਦੇ ਵੱਲੋਂ ਕੱਲ੍ਹ ਇੱਕ ਕੰਪੇਨ ਕਰੀ ਜਾ ਰਹੀ ਸੀ, ਕਹਿ ਰਹੇ ਸੀ ਕਿ ਦੂਜੀਆਂ ਪਾਰਟੀਆਂ ਨੂੰ ਲੀਡਰ ਹੀ ਨਹੀਂ ਮਿਲ ਰਹੇ, ਉਹ ਸਾਡੇ ਤੋਂ ਮੰਗ ਰਹੇ ਨੇ ਲੀਡਰ। ਭਗਵੰਤ ਮਾਨ ਕਹਿ ਰਿਹਾ ਸੀ ਇਹ ਕਹਿੰਦੇ ਛੱਜ ਤਾਂ ਬੋਲੇ, ਛਾਨਣੀ ਵੀ ਬੋਲੇ। ਤੁਸੀਂ ਦੱਸੋ, ਇੱਥੇ ਬਾਈ ਇਲੈਕਸ਼ਨ ਆਈ, ਇਹਨਾਂ ਨੂੰ ਬੰਦਾ ਨਹੀਂ ਮਿਲਿਆ, ਇਹਨਾਂ ਨੇ ਕਾਂਗਰਸ 'ਚੋਂ ਰਿੰਕੂ ਲਿਆ। ਉਸ ਤੋਂ ਬਾਅਦ ਹੁਣ ਫੇਰ ਰਿੰਕੂ ਇਹਨਾਂ ਨੂੰ ਛੱਡ ਕੇ ਚਲੇ ਗਿਆ, ਫੇਰ ਬੰਦਾ ਨਹੀਂ ਮਿਲਿਆ, ਇਹਨਾਂ ਨੇ ਅਕਾਲੀਆਂ 'ਚੋਂ ਟੀਨੂ ਲਿਆ। ਆ ਹੁਸ਼ਿਆਰਪੁਰ ਦੇ ਵਿੱਚ ਇਹ ਚੱਬੇਵਾਲ ਨੂੰ ਕਾਂਗਰਸ 'ਚੋਂ ਲਿਆ ਕੇ ਖੜਾ ਕੀਤਾ ਹੈ। ਫਤਿਹਗੜ੍ਹ ਸਾਹਿਬ ਦੇ ਵਿੱਚ ਕਾਂਗਰਸ 'ਚੋਂ ਜੀਪੀ ਨੂੰ ਜਾ ਕੇ ਖੜਾ ਕੀਤਾ ਹੈ। ਮੈਂ ਪੁੱਛਣਾ ਚਾਹੁੰਦਾ ਹਾਂ ਕਿ ਬੰਦੇ ਤਾਂ ਤੁਹਾਨੂੰ ਨਹੀਂ ਮਿਲ ਰਹੇ, ਪਰ ਮੈਂ ਇਹ ਵੀ ਪੁੱਛਣਾ ਚਾਹੁੰਦਾ ਕਿ ਜਿਹੜੇ ਇਨਕਲਾਬ ਦੇ ਨਾਅਰੇ ਥੱਲੇ ਨੌਜਵਾਨ ਆਏ ਸੀ ਤੁਹਾਡੇ ਕੋਲ, ਜਿਨ੍ਹਾਂ ਨੇ ਆਪਣੇ ਘਰ ਦਾ ਦਾਅ 'ਤੇ ਲਾਤੇ, ਜਿਨ੍ਹਾਂ ਨੇ ਆਪਣੀ ਸਾਰਾ ਕੁਝ ਦਾਅ 'ਤੇ ਲਾ ਕੇ ਪਾਰਟੀ ਨੂੰ ਇਹ ਸਮਝ ਕੇ ਤਗੜਾ ਕੀਤਾ ਕਿ ਤੁਸੀਂ ਇਨਕਲਾਬੀ ਹੋ, ਉਹਨਾਂ ਨੂੰ ਕਿਉਂ ਨਹੀਂ ਟਿਕਟ? ਕਿਉਂ ਨੌਜਵਾਨਾਂ ਨੂੰ ਤੁਸੀਂ ਬਰਗਲਾ ਕੇ ਪਿੱਛੇ ਤਾਂ ਲਾਇਆ, ਲੇਕਿਨ ਟਿਕਟਾਂ ਨਹੀਂ? ਟਿਕਟਾਂ ਤੁਸੀਂ ਫੇਰ ਬਾਹਰ ਤੋਂ ਲਿਆ ਕੇ ਦਿੰਦੇ ਹੋ। ਤੁਸੀਂ ਪਹਿਲਾਂ ਕਹਿੰਦੇ ਸੀ ਅਸੀਂ ਤਾਂ ਫੜੀ ਵਾਲੇ ਨੂੰ ਵੀ ਐਮਐਲਏ ਮੰਤਰੀ ਬਣਾ ਦਿੰਦੇ, ਹੁਣ ਕਿਉਂ ਨਹੀਂ ਦਿੱਤੀ ਉਹਨਾਂ ਨੂੰ ਟਿਕਟਾਂ ਜਿਹੜੇ ਤੁਹਾਡੇ ਪਿੱਛੇ ਲੱਗੇ ਹੋਏ ਸੀ? ਇਹਨਾਂ ਦੀਆਂ ਇਹ ਕਹਿੰਦੇ ਸੀ ਅਸੀਂ ਕਿਸੇ ਨਾਲ ਅਲਾਇੰਸ ਨਹੀਂ ਕਰਦੇ, ਹੁਣ ਕਾਂਗਰਸ ਨਾਲ ਵੀ ਕੀਤਾ ਹੋਇਆ, ਇਹ ਇੰਡੀਆ ਅਲਾਇੰਸ ਵਿੱਚ ਵੀ ਹੈਗੇ। ਇਹ ਕਹਿੰਦੇ ਸੀ ਅਸੀਂ ਬਾਹਰੋਂ ਬੰਦਾ ਨਹੀਂ ਲਿਆਉਂਦੇ, ਇਹ ਕਹਿੰਦੇ ਸੀ ਅਸੀਂ VIP ਕਲਚਰ ਖਤਮ ਕਰ ਦਾਂਗੇ, ਇਹ ਕਹਿੰਦੇ ਜੀ ਅਸੀਂ ਕਰਪਸ਼ਨ ਨਹੀਂ ਕਰਾਂਗੇ। ਇੱਥੇ ਦੁਨੀਆ ਭਰ ਦੀ ਕਰਪਸ਼ਨ ਹੋ ਰਹੀ, ਦੁਨੀਆ ਭਰ ਦੇ ਨਸ਼ੇ ਵਿਕ ਰਹੇ। ਕਿਹੜੀ ਆਈਡੀਓਲੋਜੀ ਪਰ ਭਗਵੰਤ ਮਾਨ ਖੜਾ ਹੈ? ਕਰ ਕਿਆ ਰਿਹਾ ਹੈ? ਮੈਂ ਪਹਿਲਾਂ ਕਿਹਾ ਸੀ ਸ਼ਰਾਬੀ ਨੂੰ ਤਾਂ ਕੋਈ ਨਿਆਣਾ ਨਹੀਂ ਫੜਾਉਂਦਾ, ਆਪਾਂ ਪੰਜਾਬ ਸਾਂਭੀ ਜਾਂਦੇ ਹਾਂ। ਤੇ ਅੱਜ ਪੰਜਾਬ ਦਾ ਇੰਨਾ ਬੜਾ ਨੁਕਸਾਨ ਹੋ ਗਿਆ, ਪਿਛਲੇ 2 ਸਾਲ ਕਾਲੇ ਅੱਖਰਾਂ 'ਚ ਲਿਖਣ ਵਾਲੇ ਸਾਲ ਬਣ ਗਏ ਆ। ਤੇ ਜੇ ਇਹ ਹੋਰ ਥੋੜ੍ਹੀ ਦੇਰ ਰਹਿ ਗਏ ਤਾਂ ਇਹ ਪੰਜਾਬ ਨੂੰ ਬਿਲਕੁਲ ਮਲੀਆ ਮੇਟ ਕਰ ਦੇਣਗੇ। ਮੈਂ ਇਹ ਦੱਸ ਰਿਹਾ ਤੁਹਾਨੂੰ ਕਿ ਆਹ
4 ਤਰੀਕ ਲੰਘਣੀ ਹੈ ਜੀ। 2 ਮਹੀਨੇ ਦੇ ਵਿੱਚ ਇਹ ਜਿਹੜੀ ਸਰਕਾਰ ਹੈ ਚਲਦੀ ਹੋ ਜਾਣੀ ਹੈ, ਗਿਰ ਜਾਣੀ ਹੈ। ਪੰਜਾਬ ਦੇ ਪੁੱਤਾਂ ਦੇ ਉੱਪਰ NSA ਲੱਗ ਗਈ, ਪੰਜਾਬ ਦੇ ਪੁੱਤਾਂ ਨੂੰ ਡਿਬਰੂਗੜ੍ਹ ਦੇ ਵਿੱਚ ਭੇਜ ਦਿੱਤਾ ਗਿਆ, ਜੇਲ੍ਹਾਂ ਭਰ ਦਿੱਤੀਆਂ ਗਈਆਂ ਲਗਾਤਾਰ। ਮਾਹੌਲ ਫਿਰ ਉਹੀ 84 ਤੋਂ ਲੈ ਕੇ 95 ਤੱਕ ਦਾ ਜੋ ਦੌਰ ਪੰਜਾਬ ਨੇ ਦੇਖਿਆ ਉਹ ਸਾਹਮਣੇ ਹੂ ਖੜਾ ਕਰ ਦਿੱਤਾ। ਇਹ ਉਸ ਮਾਹੌਲ ਦੇ ਵਿੱਚੋਂ ਕਿਵੇਂ ਗੁਜ਼ਰੇ? ਪੰਜਾਬ ਦੇ ਲੋਕ ਸੱਚੀ ਮੁੱਚੀ ਇਹਨਾਂ ਨੂੰ ਸੱਚੇ ਸਮਝ ਕੇ ਗੱਲਾਂ ਵਿੱਚ ਆ ਗਏ। ਇਹਨਾਂ ਨੇ ਲੋਕਾਂ ਨੂੰ ਬੜਾ ਭਾਰੀ ਧੋਖਾ ਦਿੱਤਾ ਹੈ। ਕਿਸਾਨੀ ਨੂੰ ਇਹ ਕਹਿੰਦਾ ਜੀ ਮੈਂ ਕਿਸਾਨ ਦਾ ਪੁੱਤ ਹੈ, ਤੁਸੀਂ ਮੈਨੂੰ ਜਿਤਾਓ। ਜਿੰਨਾ ਕਿਸਾਨੀ ਦਾ ਨੁਕਸਾਨ ਭਗਵੰਤ ਮਾਨ ਨੇ ਕੀਤਾ ਕਦੇ ਕਿਸੇ ਨੇ ਨਹੀਂ ਕੀਤਾ। 12,000 ਮੁਆਵਜ਼ਾ ਹੁੰਦਾ ਸੀ, ਮੈਂ 2-3 ਮਹੀਨੇ ਮੁੱਖ ਮੰਤਰੀ ਰਿਹਾ, 17,000 ਕਰਕੇ 17,000 ਦਾ ਜਿੰਨਾ ਨਰਮਾ ਮਾਲ ਵਿੱਚ ਖਰਾਬ ਹੋਇਆ ਸੀ ਸਭ ਨੂੰ ਮੁਆਵਜ਼ਾ 17,000 ਪਲੱਸ 10% ਉਹਨਾਂ ਦੇ ਚੋਗਿਆਂ ਨੂੰ ਲੇਬਰ ਨੂੰ ਵੀ ਦਿੱਤਾ। ਤੇ ਇਸ ਬੰਦੇ ਨੇ ਕਿਹਾ ਸੀ ਮੈਂ ਮੁਰਗੀਆਂ ਦੇ ਵੀ ਦੇਵਾਂਗਾ, ਆਂਡਿਆਂ ਦੇ ਵੀ ਦੇਵਾਂਗਾ। 5 ਰੁਪਏ ਕਿਸੇ ਦੇ ਹੱਥ ਦੇ ਮੁਆਵਜ਼ਾ ਨਹੀਂ ਰੱਖਿਆ। ਮੁਆਵਜ਼ਾ 17,000 ਤੋਂ ਘਟਾ ਕੇ 6700 ਕਰਤਾ। ਕਿਸਾਨਾਂ ਦੀ ਉਹ ਕਟਾਈ ਕੀਤੀ ਹੈ ਇਹਨੇ। ਹਰਿਆਣੇ 'ਚੋਂ ਆ ਕੇ ਇੱਧਰ ਗੋਲੀਆਂ ਚਲਾਈਆਂ, ਸਾਡੇ ਕਿਸਾਨ ਮਾਰਿਆ ਗਿਆ, ਸਾਡੇ ਉੱਥੇ ਨੌਜਵਾਨ ਔਰ ਕਿਸਾਨ ਫੱਟੜ ਹੋਏ, ਕਿਸੇ ਤੇ ਇਹਨੇ ਕੋਈ ਕਾਰਵਾਈ ਨਹੀਂ ਕੀਤੀ। ਸਿੱਖੀ ਦੇ ਖਿਲਾਫ ਇਹ ਕਹਿੰਦਾ ਸੀ ਮੈਂ ਸਿੱਖ ਹਾਂ। ਇਹਨੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਗ੍ਰੰਥੀ ਦੱਸਿਆ। ਇਹਨੇ SGPC ਦਾ ਐਕਟ ਅਮੈਂਡ ਕੀਤਾ ਜਿਹੜਾ ਅੱਜ ਤੱਕ ਨਾ ਕਾਂਗਰਸ ਕਰ ਸਕੀ, ਨਾ BJP ਕਰ ਸਕੀ, ਨਾ ਅੰਗਰੇਜ਼ ਕਰ ਸਕੇ। ਔਰ ਇਹ ਸੰਧੀ ਸੀ ਕਿ SGPC ਦਾ ਜਿਹੜਾ 1925 ਦਾ ਸਿੱਖ ਐਕਟ ਹੈ ਉਹਨੂੰ ਤੁਸੀਂ ਅਮੈਂਡ ਨਹੀਂ ਕਰ ਸਕਦੇ ਬਿਨਾਂ ਕੌਨਫੀਡੈਂਸ ਲਏ ਵੇ SGPC ਨੂੰ ਜਾਂ ਸਿੱਖ ਕੌਮ ਨੂੰ। ਇਸ ਨੇ ਲੋਕਾਂ ਦੇ ਨਾਲ ਗਰਦਾਰੀ ਕੀਤੀ, ਸਿੱਖਾਂ ਦੇ ਨਾਲ। ਸਿੱਖਾਂ ਦੇ ਕਾਨੂੰਨ ਨੂੰ ਇਹਨੇ ਅਮੈਂਡ ਕੀਤਾ। ਅਜਿਹੇ ਬੰਦੇ ਨੂੰ ਕਿਆ ਰਗੜ ਕੇ ਫੋੜੇ ਪਰ ਲਾਣਾ? ਕਿੱਧਰ ਦਾ ਇਹ ਸਿੱਖ ਹੈ, ਕਿੱਧਰ ਦਾ ਇਹ ਕਿਸਾਨ ਹੈ? ਇਹ ਦੁਸ਼ਮਣ ਹੈ ਇਹਨਾਂ ਜਮਾਤਾਂ ਦਾ। ਇਸ ਬੰਦੇ ਦਾ ਕਿਆ ਦੀਨ ਧਨ ਮੈਨੂੰ ਨਹੀਂ ਪਤਾ, ਲੇਕਿਨ ਇਹ ਸਿੱਖ ਨਹੀਂ ਹੈ, ਇਹ ਕਿਸਾਨ ਨਹੀਂ ਹੈ, ਇਹ ਪੰਜਾਬ ਵਿਰੋਧੀ ਬੰਦਾ ਹੈ। ਤੁਸੀਂ ਕਹਿ ਰਹੇ ਹੋ ਕਿ ਸਿੱਖ ਨਹੀਂ, ਕਿਸਾਨ ਨਹੀਂ, ਪਰ ਮੁੱਖ ਮੰਤਰੀ ਸਾਹਿਬ ਤਾਂ ਇਹ ਕਹਿੰਦੇ ਕਿ ਅਸੀਂ ਰਾਤ ਨੂੰ 2-2 ਵਜੇ ਤੱਕ ਮੀਟਿੰਗਾਂ ਕਰਵਾਉਂਦੇ ਰਹੇ ਹਾਂ ਕਿਸਾਨਾਂ ਦੀਆਂ। ਅੱਜ ਤੱਕ ਕਿਹੜਾ ਮੁੱਖ ਮੰਤਰੀ ਜਿਹੜਾ ਰਾਤ ਨੂੰ 2-2 ਵਜੇ ਤੱਕ ਉੱਠਦਾ ਰਿਹਾ? ਹਾਲਾਂਕਿ ਅਸੀਂ ਤੁਹਾਨੂੰ ਦੇਖਦੇ ਰਹੇ ਹਾਂ, ਤੁਸੀਂ ਚੱਲਦੇ ਫਿਰਦੇ ਰਹੇ ਹੋਗੇ। ਉਹ ਕਹਿੰਦਾ ਜੀ ਮੈਂ ਵਕੀਲ ਬਣਿਆ, ਇਹੀ ਕਹਿੰਦਾ ਕਿਸਾਨਾਂ ਦਾ। ਇਹੋ ਜਿਹੇ ਮਾੜੇ ਵਕੀਲ ਤੇ ਕਿਆ ਕਰਾਉਣਾ ਹੈ ਜਿਹੜਾ ਸਾਰੇ ਕੇਸ ਹਾਰ ਜਾਵੇ? ਉਹ ਇਹੋ ਜਿਹੇ ਵਕੀਲ ਨੂੰ ਕਰਨਾ ਚਾਹੀਦਾ। ਅਜਿਹੇ ਮੀਡੀਏਟਰ, ਇਹੋ ਜਿਹੇ ਲੀਡਰ ਤੋਂ ਕਿਆ ਕਰਾਉਣਾ ਜਿਹੜਾ ਆਪਣੇ ਬੰਦਿਆਂ ਪਰ ਤਾਂ ਚਲਵਾਵੇ ਗੋਲੀਆਂ, ਉਹਨਾਂ ਨੂੰ ਕਰੇ ਫੱਟੜ, ਉਹਨਾਂ ਪਰ ਅਥਰੂ ਗੈਸ ਚੱਲੇ ਤੇ ਦੂਜਿਆਂ ਤੇ ਕੋਈ ਕਾਰਵਾਈ ਨਾ ਬਾਈ ਨਾ ਕਰੇ। ਜਿਹੜਾ ਜਲੰਧਰ ਸੀਟ ਆ ਇਸ ਨੂੰ ਕਾਫੀ ਹੌਟ ਸੀਟ ਮੰਨਿਆ ਗਿਆ। ਜਦੋਂ ਬਾਈ ਇਲੈਕਸ਼ਨ ਹੋਈ ਉਦੋਂ ਚੌਧਰੀ ਪਰਿਵਾਰ ਤੁਹਾਡੇ ਨਾਲ ਹਿੱਕ ਠੋਕ ਕੇ ਖੜਾ ਸੀ। ਚੌਧਰੀ ਪਰਿਵਾਰ ਨੂੰ ਟਿਕਟ ਦਿੱਤੀ ਗਈ। ਇਸ ਵਾਰ ਜਿਹੜਾ ਕਿ ਉਹ ਵੀ ਬਦਲ ਚੁੱਕੇ ਨੇ। ਨਹੀਂ, ਚੌਧਰੀ ਪਰਿਵਾਰ ਦੇ ਨਾਲ ਮੈਂ ਖੜਾ ਸੀ ਹਿੱਕ ਠੋਕ ਕੇ ਜਦੋਂ ਉਹਨਾਂ ਨੂੰ ਟਿਕਟ ਮਿਲੀ। ਮੌਕੇ ਦੀ ਸਰਕਾਰ ਨੂੰ ਕਿਵੇਂ ਦੇਖਦੇ ਹੋ? ਜਿਹੜੇ ਵੱਡੇ ਵਾਅਦੇ ਗਰੰਟੀਆਂ ਦੇ ਕੇ ਸਰਕਾਰ ਆਈ, ਉਹ ਗਰੰਟੀਆਂ ਦੇ ਵਿੱਚੋਂ ਕਿੰਨੀਆਂ ਗਰੰਟੀਆਂ ਪੂਰੀਆਂ ਹੋਈਆਂ? ਕਿਉਂਕਿ ਤੁਸੀਂ ਇੱਕ ਚੋਣ ਕੈਂਪੇਨ ਕਰ ਰਹੇ ਹੋ, ਲੋਕਾਂ ਦੇ ਵਿੱਚ ਵਿਚਰਦੇ ਹੋ। 26 ਜਨਵਰੀ ਦਾ ਤੇ 15 ਅਗਸਤ ਦਾ ਇੱਕ ਐਸਾ ਦਿਨ ਹੁੰਦਾ ਸੰਵਿਧਾਨ ਦਾ ਜਦੋਂ ਮੁੱਖ ਮੰਤਰੀ ਸਟੇਜ ਤੇ ਖੜ ਕੇ ਆਪਣੀਆਂ ਸਰਕਾਰ ਦੀਆਂ ਉਪਲਬਧੀਆਂ ਗਿਣਾਉਂਦਾ ਹੈ। ਪਰ ਮੁੱਖ ਮੰਤਰੀ ਕੋਲ ਕੋਈ ਸਰਕਾਰ ਦੀ ਉਪਲਬਧੀ ਗਿਣਾਉਣ ਨੂੰ ਹੈ ਹੀ ਨਹੀਂ ਸੀ। ਉਹ ਆਪਣੀ ਉਪਲਬਧੀ ਗਿਣਾਉਣ ਲੱਗ ਗਿਆ। ਕਹਿੰਦਾ ਜੀ ਮੇਰੇ ਖੁਸ਼ੀ ਆਉਣ ਵਾਲੀ ਹੈ। ਉਹ ਯਾਰ ਤੂੰ ਸਰਕਾਰ ਦੀ ਗੱਲ ਕਰ। ਥੋੜੇ ਦਿਨਾਂ ਬਾਅਦ ਉਹਦੇ ਬੱਚਾ ਹੋਇਆ ਤਾਂ ਮੈਨੂੰ ਪੱਤਰਕਾਰ ਕਹਿੰਦੇ ਬਈ ਜੀ ਉਹਨਾਂ ਦੇ ਬੱਚਾ ਹੋਇਆ, ਤੁਹਾਡਾ ਕਿਆ ਕਹਿਣਾ? ਮੈਂ ਕਿਹਾ ਜੀ ਉਹਨਾਂ ਨੇ ਐਲਾਨ ਕੀਤਾ ਸੀ ਕਿ ਬੱਚਾ ਹੋਣਾ ਹੈ ਤੇ ਅੱਜ ਬੱਚਾ ਹੋਇਆ। ਮੈਂ ਉਹਨਾਂ ਨੂੰ ਵਧਾਈ ਦੇਣਾ, ਪਰ 2 ਸਾਲ ਤੋਂ ਪਹਿਲੇ ਹੀ ਐਲਾਨ ਹੈ ਜਿਹੜਾ ਉਹਨਾਂ ਦਾ ਪੂਰਾ ਹੋਇਆ, ਹੋਰ ਤਾਂ ਕੁਝ ਕੀਤਾ ਨਹੀਂ। ਕਿ ਤੁਸੀਂ ਕਹਿੰਦੇ ਹੋ ਕਿ ਆਮ ਆਦਮੀ ਨੇ ਕੀ ਕੀਤਾ? ਇਹਨਾਂ ਨੇ 2 ਸਾਲ ਦੇ ਵਿੱਚ ਨੁਕਸਾਨ ਕੀਤਾ ਪੰਜਾਬ ਦਾ। 80,000 ਕਰੋੜ ਕਰਜ਼ਾ ਲੈ ਲਿਆ, 1 ਰੁਪਈਆ ਥੱਲੇ ਕਿਤੇ ਲੱਗਿਆ ਵਾ ਨਹੀਂ ਲੱਗਦਾ। ਇਸ ਕਰਕੇ ਇਹਨਾਂ ਨੇ ਸਾਡੇ ਪੈਸੇ ਜਹਾਜ਼ਾਂ ਦੇ ਧੂਏ 'ਚ ਰੋਲਤੇ। ਇਹਨਾਂ ਨੇ ਆਮ ਆਦਮੀ ਪਾਰਟੀ ਦੀ ਮਸ਼ਹੂਰੀਆਂ ਕਰਨ ਵਾਸਤੇ ਸਾਡਾ ਪੈਸਾ ਖਤਮ ਕਰਤਾ। ਇਹ ਲੋਕ ਕਿਸੇ ਤਰ੍ਹਾਂ ਵੀ ਪੰਜਾਬ ਦੇ ਪ੍ਰਸ਼ਾਸਕ ਰਾਜੇ ਜਾਂ ਮੁੱਖ ਮੰਤਰੀ ਰਹਿਣ ਦੇ ਕਾਬਿਲ ਨਹੀਂ ਹੈ। ਜਿਹੜੇ ਕਹਿੰਦੇ ਸੀ ਖੜਾਂਗੇ ਨਾ ਤੇਰੇ ਛੱਡ ਕੇ ਮੈਦਾਨ ਭੱਜ ਗਏ, ਤੁਸੀਂ ਵੀ ਪਿਛਲੀ ਇੰਟਰਵਿਊ ਦੇ ਵਿੱਚ ਇੱਕ ਜ਼ਿਕਰ ਕੀਤਾ, ਉਹ ਕਿਹੜੇ ਬੰਦੇ ਸੀ ਜਿਹੜੇ ਮੈਦਾਨ ਛੱਡ ਕੇ ਭੱਜ ਗਏ? ਮੌਸਮ ਵਾਂਗੂ ਬਦਲ ਗਏ, ਅਸੀਂ ਰੁੱਖਾਂ ਵਾਂਗੂ ਖੜੇ ਰਹੇ। ਲੋਕ ਉਸੇ ਤਰ੍ਹਾਂ ਖੜੇ ਆ ਰੁੱਖਾਂ ਵਾਂਗੂ। ਲੋਕ ਪਾਰਟੀ ਦੀ ਮਦਦ ਕਰ ਰਹੇ ਆ।
ਜਿਵੇਂ ਪੰਜਾਬ ਦੇ ਮੌਸਮ ਬਦਲ ਰਹੇ ਨੇ ਉਵੇਂ ਜ਼ਿਕਰੀ ਸਿਆਸਤਦਾਨ ਵੀ ਬਦਲ ਰਹੇ ਨੇ। ਤੁਹਾਡੇ ਅਜ਼ੀਜ਼ ਰਹੇ ਦਲਵੀਰ ਸਿੰਘ ਗੋਲਡੀ, ਉਹ ਵੀ ਆਮ ਆਦਮੀ ਪਾਰਟੀ 'ਚ ਚਲੇ ਗਏ। ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਦੇ ਵੱਲੋਂ ਕੱਲ ਇੱਕ ਕੰਪੇਨ ਕਰੀ ਜਾ ਰਹੀ ਸੀ, ਕਹਿ ਰਹੇ ਸੀ ਕਿ ਦੂਜੀਆਂ ਪਾਰਟੀਆਂ ਨੂੰ ਲੀਡਰ ਹੀ ਨਹੀਂ ਮਿਲ ਰਹੇ, ਉਹ ਸਾਡੇ ਤੋਂ ਮੰਗ ਰਹੇ ਨੇ ਲੀਡਰ। ਕਹਿੰਦੇ ਛੱਜ ਤਾਂ ਬੋਲੇ, ਛਾਨਣੇ ਵੀ ਬੋਲੇ। ਤੁਸੀਂ ਦੱਸੋ, ਇੱਥੇ ਬਾਈ ਇਲੈਕਸ਼ਨ ਆਈ, ਇਹਨਾਂ ਨੂੰ ਬੰਦਾ ਨਹੀਂ ਮਿਲਿਆ, ਇਹਨਾਂ ਨੇ ਕਾਂਗਰਸ ਚੋਂ ਰਿੰਕੂ ਲਿਆ। ਉਸ ਤੋਂ ਬਾਅਦ ਹੁਣ ਫੇਰ ਰਿੰਕੂ ਇਹਨਾਂ ਨੂੰ ਛੱਡ ਕੇ ਚਲੇ ਗਿਆ, ਫੇਰ ਬੰਦਾ ਨਹੀਂ ਮਿਲਿਆ, ਇਹਨਾਂ ਨੇ ਅਕਾਲੀਆਂ ਚੋਂ ਰਿੰਕੂ ਲਿਆ। ਮੈਂ ਪਹਿਲਾਂ ਕਿਹਾ ਸੀ ਸ਼ਰਾਬੀ ਨੂੰ ਤਾਂ ਕੋਈ ਨਿਆਣਾ ਨਹੀਂ ਫੜਾਉਂਦਾ, ਆਪਾਂ ਪੰਜਾਬ ਸਾਂਭੀ ਜਾਂਦੇ ਆ। ਤੇ ਅੱਜ ਪੰਜਾਬ ਦਾ ਇੰਨਾ ਬੜਾ ਨੁਕਸਾਨ ਹੋ ਗਿਆ, ਪਿਛਲੇ 2 ਸਾਲ ਕਾਲੇ ਅੱਖਰਾਂ 'ਚ ਲਿਖਣ ਵਾਲੇ ਸਾਲ ਬਣ ਗਏ ਆ। ਤੇ ਜੇ ਇਹ ਹੋਰ ਥੋੜੀ ਦੇਰ ਰਹਿ ਗਏ ਤਾਂ ਇਹ ਪੰਜਾਬ ਨੂੰ ਬਿਲਕੁਲ ਮਲੀਆ ਮੀਟ ਕਰ ਦੇਣਗੇ। ਇਹਨਾਂ ਨੇ ਲੋਕਾਂ ਨੂੰ ਬੜਾ ਭਾਰੀ ਧੋਖਾ ਦਿੱਤਾ ਹੈ। ਕਿਸਾਨੀ ਨੂੰ ਇਹ ਕਹਿੰਦਾ ਜੀ ਮੈਂ ਕਿਸਾਨ ਦਾ ਪੁੱਤ, ਤੁਸੀਂ ਮੈਨੂੰ ਜਿਤਾਓ। ਜਿੰਨਾ ਕਿਸਾਨੀ ਦਾ ਨੁਕਸਾਨ ਭਗਵੰਤ ਮਾਨ ਨੇ ਕੀਤਾ ਕਦੇ ਕਿਸੇ ਨੇ ਨਹੀਂ ਕੀਤਾ। ਤੇ ਇਸ ਬੰਦੇ ਨੇ ਕਿਹਾ ਸੀ ਮੈਂ ਮੁਰਗੀਆਂ ਦੇ ਵੀ ਦੇਵਾਂਗਾ, ਆਂਡਿਆਂ ਦੇ ਵੀ ਦੇਵਾਂਗਾ। 5 ਰੁਪਏ ਕਿਸੇ ਦੇ ਹੱਥ ਦੇ ਮੁਆਵਜ਼ਾ ਨਹੀਂ ਰੱਖਿਆ। ਮੁਆਵਜ਼ਾ 17,000 ਤੋਂ ਘਟਾ ਕੇ 6700 ਕਰਤਾ। ਸਿੱਖੀ ਦੇ ਖਿਲਾਫ ਇਹ ਕਹਿੰਦਾ ਸੀ ਮੈਂ ਸਿੱਖ ਹਾਂ। ਇਹਨੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਗ੍ਰੰਥੀ ਦੱਸਿਆ। ਸਿੱਖਾਂ ਦੇ ਕਾਨੂੰਨ ਨੂੰ ਇਹਨੇ ਅਮੈਂਡ ਕੀਤਾ। ਅਜਿਹੇ ਬੰਦੇ ਨੂੰ ਕਿਆ ਰਗੜ ਕੇ ਫੋੜੇ ਪਰ ਲਾਣਾ, ਕਿੱਧਰ ਦਾ ਇਹ ਸਿੱਖ ਹੈ? ਸਿਰ ਤੇ ਤਾਜ ਵੇਖਣ ਨੂੰ ਜਵਾਨਾ ਰੁਕ ਗਿਆ ਏ, ਫਿਰ ਉਹੀ ਪਰਵਾਜ਼ ਵੇਖਣ ਨੂੰ। ਤਾਂ ਵਾਕਈ ਜਿਹੜਾ ਕਿ ਜਵਾਨਾ ਇੱਕ ਸਮੇਂ ਦੇ ਲਈ ਰੁਕ ਗਿਆ ਸੀ ਕਿ ਸਰਦਾਰ ਚਰਨਜੀਤ ਚੰਨੀ ਜਿਹੜੇ ਕਿ ਸਾਬਕਾ ਮੁੱਖ ਮੰਤਰੀ ਨੇ, ਫਿਰ ਕਦੋਂ ਲੋਕਾਂ ਦੇ ਵਿੱਚ ਵਿਚਰਨਗੇ, ਕਦੋਂ ਜਿਹੜਾ ਕਿ ਸਾਡੇ ਮੁੱਦਿਆਂ ਦੀ ਗੱਲ ਕਰਨਗੇ। ਤਾਂ ਸਾਡੇ ਨਾਲ ਅੱਜ ਸਾਬਕਾ CM ਮੌਜੂਦ ਨੇ। ਚੰਨੀ ਸਾਹਿਬ ਬਹੁਤ ਬਹੁਤ ਸਵਾਗਤ ਆ। ਵਾਹਿਗੁਰੂ ਜੀ ਕਾ ਖਾਲਸਾ। ਧੰਨਵਾਦ। ਜਿਵੇਂ ਮੈਂ ਸ਼ੁਰੂਆਤ ਦੇ ਵਿੱਚ ਕਿਹਾ ਕਿ ਕਲੇਜੇ ਤੀਰ ਵੇਖਣ ਨੂੰ, ਸਿਰ ਤੇ ਤਾਜ ਵੇਖਣ ਨੂੰ ਜਵਾਨਾ ਰੁਕ ਗਿਆ ਏ, ਫਿਰ ਉਹੀ ਪਰਵਾਜ਼ ਵੇਖਣ ਨੂੰ। ਵਾਕਈ ਜਵਾਨਾ ਰੁਕ ਗਿਆ ਸੀ ਇੱਕ ਸਮੇਂ ਦੇ ਲਈ। ਪਰਮਾਤਮਾ ਦੀ ਮੌਜ ਹੁੰਦੀ ਹੈ, ਉਹ ਜਿੱਥੇ ਰੱਖਦਾ ਉੱਥੇ ਬੰਦੇ ਨੂੰ ਰਹਿਣਾ ਚਾਹੀਦਾ। ਤਾਂ ਇੱਕ ਵਾਰ ਜ਼ਰੂਰ ਹਾਰ ਦੇ ਕਾਰਨ ਔਰ ਕੰਮ ਨਹੀਂ ਸੀ ਲੋਕਾਂ ਵਾਸਤੇ, ਲੇਕਿਨ ਮੈਂ ਫਿਰ ਵੀ ਲੋਕਾਂ 'ਚ ਵਿਚਰਦਾ ਰਿਹਾ। ਤੇ ਅੱਜ ਫਿਰ ਮੌਕਾ ਲੋਕ ਔਰ ਪਰਮਾਤਮਾ ਵੱਲੋਂ ਦਿੱਤਾ ਜਾ ਰਿਹਾ। ਤੇ ਇਲੈਕਸ਼ਨ ਦਾ ਟਿਕਟ ਮਿਲਿਆ, ਜਲੰਧਰ ਵਿੱਚ ਆਇਆ। ਵੱਡਾ ਉਤਸ਼ਾਹ ਜਿਹੜਾ ਹੈ ਲੋਕਾਂ ਦਾ ਦੇਖਣ ਨੂੰ ਮਿਲ ਰਿਹਾ ਇੱਥੇ। ਤੇ ਲੋਕ ਆਪ ਉਮੜ ਕੇ ਮੀਟਿੰਗਾਂ ਕਰਾ ਰਹੇ। ਮੇਰੀ ਇਲੈਕਸ਼ਨ ਲੋਕ ਹੀ ਚਲਾ ਰਹੇ, ਮੈਂ ਨਹੀਂ ਚਲਾ ਰਿਹਾ। ਤੇ ਵੱਡੇ ਪੱਧਰ ਤੇ ਮੈਨੂੰ ਰੁਝਾਨ ਦਿਖ ਰਿਹਾ। ਚੰਨੀ ਸਾਹਿਬ, ਜਿਹੜਾ ਜਲੰਧਰ ਸੀਟ ਆ, ਇਸ ਨੂੰ ਕਾਫੀ ਹੌਟ ਸੀਟ ਮੰਨਿਆ ਗਿਆ। ਜਦੋਂ ਬਾਈ ਇਲੈਕਸ਼ਨ ਹੋਈ ਉਦੋਂ ਚੌਧਰੀ ਪਰਿਵਾਰ ਤੁਹਾਡੇ ਨਾਲ ਹਿੱਕ ਠੋਕ ਕੇ ਖੜਾ ਸੀ, ਚੌਧਰੀ ਪਰਿਵਾਰ ਨੂੰ ਟਿਕਟ ਦਿੱਤੀ ਗਈ। ਇਸ ਵਾਰ ਜਿਹੜਾ ਕਿ ਉਹ ਵੀ ਬਦਲ ਚੁੱਕੇ ਨੇ। ਇਹ ਚੌਧਰੀ ਪਰਿਵਾਰ ਦੇ ਨਾਲ ਮੈਂ ਖੜਾ ਸੀ ਇੱਕ ਠੋਕ ਕੇ। ਜਦੋਂ ਉਹਨਾਂ ਨੂੰ ਟਿਕਟ ਮਿਲੀ ਤਾਂ ਉਹਨਾਂ ਨੇ ਮੈਨੂੰ ਕਿਹਾ ਸੀ ਕਿ ਅਸੀਂ ਤੁਹਾਡੇ ਘਰ ਆਉਣਾ ਹੈ ਤੁਹਾਨੂੰ ਕਹਿਣ ਵਾਸਤੇ। ਮੈਂ ਕਿਹਾ ਵੀ ਤੁਹਾਨੂੰ ਆਉਣ ਦੀ ਕੀ ਲੋੜ ਹੈ, ਤੁਹਾਨੂੰ ਪਾਰਟੀ ਨੇ ਟਿਕਟ ਦੇ ਦਿੱਤੀ, ਮੈਂ ਆ ਰਿਹਾ। ਤੇ ਮੈਂ ਇੱਥੇ ਆ ਕੇ ਉਹਨਾਂ ਦੀ ਪੂਰੀ ਮਦਦ ਕੀਤੀ। ਲੇਕਿਨ ਉਹ ਕਿਸੇ ਮੈਨੂੰ ਇਹ ਲੱਗਦਾ ਕਿ ਉਹ ਸਿਰਫ ਇੰਨਾ ਹੀ ਚਾਹੁੰਦੇ ਕਿ ਉਹਨਾਂ ਦੇ ਪਰਿਵਾਰ ਵਿੱਚ ਹੀ ਸਭ ਕੁਝ ਰਹੇ। ਉਹਨਾਂ ਦੇ ਪਰਿਵਾਰ 'ਚ ਇੱਕ MLA ਹੈਗਾ ਤੇ MP ਵੀ ਪਹਿਲਾਂ ਰਿਹਾ ਤੇ ਹੁਣ ਮਾਤਾ ਜੀ ਬਜ਼ੁਰਗ ਵੀ ਹੋ ਗਏ ਹੈ। ਸੋ ਜ਼ਰੂਰੀ ਨਹੀਂ ਸੀ ਕਿ ਉਹਨਾਂ ਨੂੰ ਟਿਕਟ ਮਿਲਦਾ। ਉਹਨਾਂ ਨੂੰ ਇਹ ਰੀਕਨਸਾਈਲ ਕਰਨਾ ਚਾਹੀਦਾ ਸੀ ਤੇ ਅੱਗੇ ਵਧਣਾ ਚਾਹੀਦਾ ਸੀ। ਚੰਨੀ ਸਾਹਿਬ, ਮੌਕੇ ਦੀ ਸਰਕਾਰ ਨੂੰ ਕਿਵੇਂ ਦੇਖਦੇ ਹੋ? ਜਿਹੜੇ ਵੱਡੇ ਵੱਡੇ ਵਾਅਦੇ ਗਰੰਟੀਆਂ ਦੇ ਕੇ ਸਰਕਾਰ ਆਈ, ਉਹ ਗਰੰਟੀਆਂ ਦੇ ਵਿੱਚੋਂ ਕਿੰਨੀਆਂ ਗਰੰਟੀਆਂ ਪੂਰੀਆਂ ਹੋਈਆਂ? ਕਿਉਂਕਿ ਤੁਸੀਂ ਇੱਕ ਚੋਣ ਕੰਪੇਨ ਕਰ ਰਹੇ ਹੋ, ਲੋਕਾਂ ਦੇ ਵਿੱਚ ਵਿਚਰਦੇ ਹੋ। ਪਿਛਲੀ 26 ਜਨਵਰੀ ਨੂੰ ਮੈਂ ਦੇਖਿਆ ਸੀ ਕਿ 26 ਜਨਵਰੀ ਦਾ ਤੇ 15 ਅਗਸਤ ਦਾ ਇੱਕ ਐਸਾ ਦਿਨ ਹੁੰਦਾ ਸੰਵਿਧਾਨ ਦਾ, ਜਦੋਂ ਮੁੱਖ ਮੰਤਰੀ ਸਟੇਜ ਤੇ ਖੜ ਕੇ ਆਪਣੀਆਂ ਸਰਕਾਰ ਦੀਆਂ ਉਪਲਬਧੀਆਂ ਗਿਣਾਉਂਦਾ। ਪਰ ਮੁੱਖ ਮੰਤਰੀ ਕੋਲ ਕੋਈ ਸਰਕਾਰ ਦੀ ਉਪਲਬਧੀ ਗਿਣਾਉਣ ਨੂੰ ਹੈ ਹੀ ਨਹੀਂ ਸੀ। ਉਹ ਆਪਣੀ ਉਪਲਬਧੀ ਗਿਣਾਉਣ ਲੱਗ ਗਿਆ। ਕਹਿੰਦਾ ਜੀ ਮੇਰੇ ਖੁਸ਼ੀ ਆਉਣ ਵਾਲੀ ਹੈ। ਉਹ ਯਾਰ ਤੂੰ ਸਰਕਾਰ ਦੀ ਗੱਲ ਕਰ। ਥੋੜੇ ਦਿਨਾਂ ਬਾਅਦ ਉਹਦੇ ਬੱਚਾ ਹੋਇਆ ਤਾਂ ਮੈਨੂੰ ਪੱਤਰਕਾਰ ਕਹਿੰਦੇ ਬਈ ਜੀ ਉਹਨਾਂ ਦੇ ਬੱਚਾ ਹੋਇਆ, ਤੁਹਾਡਾ ਕਿਆ ਕਹਿਣਾ? ਮੈਂ ਕਿਹਾ ਜੀ ਉਹਨਾਂ ਨੇ ਐਲਾਨ ਕੀਤਾ ਸੀ ਕਿ ਬੱਚਾ ਹੋਣਾ ਤੇ ਅੱਜ ਬੱਚਾ ਹੋਇਆ, ਮੈਂ ਉਹਨਾਂ ਨੂੰ ਵਧਾਈ ਦਿੰਦਾ। ਪਰ 2 ਸਾਲ 'ਚ ਪਹਿਲੇ ਹੀ ਐਲਾਨ ਹੈ ਜਿਹੜਾ ਉਹਨਾਂ ਦਾ ਪੂਰਾ ਹੋਇਆ, ਹੋਰ ਤਾਂ ਕੁਝ ਕੀਤਾ ਨਹੀਂ। ਤੁਸੀਂ ਤਾਂ ਮੈਨੂੰ ਦੱਸੋ, ਕਿਸੇ ਪੰਚਾਇਤ ਦੇ ਹੱਥ ਤੇ 5 ਰੁਪਏ ਨਹੀਂ ਰੱਖੇ, ਕਿਸੇ ਕਾਰਪੋਰੇਸ਼ਨ ਨੂੰ ਪੈਸੇ ਨਹੀਂ ਦਿੱਤੇ। ਔਰ ਬਾਹਰ ਕਿਸ ਤਰ੍ਹਾਂ ਕੂੜਾ ਪਿਆ ਜਲੰਧਰ ਦੇ ਵਿੱਚ। ਨਸ਼ਿਆਂ ਦੀ ਇੰਨੀ ਭਰਮਾਰ ਹੋ ਗਈ ਹੈ। ਇਹ ਕਹਿੰਦੇ ਸੀ ਅਸੀਂ ਇਨਕਲਾਬੀ ਹੈ, ਨਸ਼ਾ ਖਤਮ ਕਰ ਦਾਂਗੇ। ਇੱਥੇ ਜਲੰਧਰ ਦੇ ਵਿੱਚ ਸਭ ਤੋਂ ਬੜਾ ਇਸ਼ੂ ਹੀ ਨਸ਼ਿਆਂ ਦਾ ਹੈ। ਮਾਵਾਂ ਭੈਣਾਂ ਬੱਚੇ ਨੌਜਵਾਨ ਮੁੰਡੇ ਮੇਰੇ ਸਾਹਮਣੇ ਖੜੇ ਹੋ ਜਾਂਦੇ ਜੀ ਸਾਡਾ ਨਸ਼ਾ ਖਤਮ ਕਰੋ। ਇਸ ਤਰੀਕੇ ਦੇ ਨਾਲ ਇੱਥੇ ਇਹਨਾਂ ਦੇ ਆਪਣੇ ਲੀਡਰ
ਨਸ਼ਾ ਬਕਵਾ ਰਹੇ ਹੈ, ਜਿਹਦੇ ਕਰਕੇ ਇੱਥੇ ਅਰਾਜਕਤਾ ਫੈਲੀ ਹੋਈ ਹੈ। ਲੁੱਟਾਂ ਖੋਹਾਂ ਹੋ ਰਹੀਆਂ ਇੱਥੇ, ਦੜਾ ਸੱਟਾ ਚੱਲਦਾ ਇੱਥੇ, ਲਾਟਰੀ ਦਾ ਸਿਸਟਮ ਚੱਲਦਾ। ਜਿੰਨੀਆਂ ਕੁਰੀਤੀਆਂ ਸਮਾਜ ਦੇ ਵਿੱਚ ਹੋ ਸਕਦੀਆਂ ਉਸ ਤੋਂ ਵੀ ਜ਼ਿਆਦਾ ਇੱਥੇ ਜਲੰਧਰ ਦੇ ਵਿੱਚ ਇਹਨਾਂ ਦੇ ਆਪਣੇ ਲੀਡਰਾਂ ਵੱਲੋਂ ਫੈਲਾਈਆਂ ਜਾ ਰਹੀਆਂ, ਜਿਹਦੇ ਨਾਲ ਲੋਕ ਬੜੇ ਤੰਗ ਹੈ। ਤੇ ਇਸ ਕਰਕੇ ਕਿ ਤੁਸੀਂ ਕਹਿੰਦੇ ਹੋ ਕਿ ਆਮ ਆਦਮੀ ਨੇ ਕੀ ਕੀਤਾ, ਇਹਨਾਂ ਨੇ 2 ਸਾਲ ਦੇ ਵਿੱਚ ਨੁਕਸਾਨ ਕੀਤਾ ਪੰਜਾਬ ਦਾ। 80,000 ਕਰੋੜ ਕਰਜ਼ਾ ਲੈ ਲਿਆ, 1 ਰੁਪਈਆ ਥੱਲੇ ਕਿਤੇ ਲੱਗਿਆ ਵਾ ਨਹੀਂ ਲੱਗਦਾ। ਇਸ ਕਰਕੇ ਇਹਨਾਂ ਨੇ ਸਾਡੇ ਪੈਸੇ ਜਹਾਜ਼ਾਂ ਦੇ ਧੂਏ 'ਚ ਰੋਲਤੇ। ਇਹਨਾਂ ਨੇ ਆਮ ਆਦਮੀ ਪਾਰਟੀ ਦੀ ਮਸ਼ਹੂਰੀਆਂ ਕਰਨ ਵਾਸਤੇ ਸਾਡਾ ਪੈਸਾ ਖਤਮ ਕਰਤਾ। ਇਹ ਲੋਕ ਕਿਸੇ ਤਰ੍ਹਾਂ ਵੀ ਪੰਜਾਬ ਦੇ ਪ੍ਰਸ਼ਾਸਕ ਰਾਜੇ ਜਾਂ ਮੁੱਖ ਮੰਤਰੀ ਰਹਿਣ ਦੇ ਕਾਬਿਲ ਨਹੀਂ ਹੈ। ਜਿਹੜੇ ਕਹਿੰਦੇ ਸੀ ਖੜਾਂਗੇ ਨਾ ਤੇਰੇ ਛੱਡ ਕੇ ਮੈਦਾਨ ਭੱਜ ਗਏ, ਤੁਸੀਂ ਵੀ ਪਿਛਲੀ ਇੰਟਰਵਿਊ ਦੇ ਵਿੱਚ ਇੱਕ ਜ਼ਿਕਰ ਕੀਤਾ, ਤੋ ਕਿਹੜੇ ਬੰਦੇ ਸੀ ਜਿਹੜੇ ਮੈਦਾਨ ਛੱਡ ਕੇ ਭੱਜ ਗਏ? ਨਹੀਂ, ਉਹ ਤਾਂ ਕਿਸੇ ਨੇ ਇਹਦੇ ਬਾਰੇ ਪੁੱਛਿਆ ਸੀ, ਚੌਧਰੀ ਬਾਰੇ ਜਾਂ ਸਾਡੇ ਅਸਲ ਦੇ ਵਿੱਚ 2-3 ਲੀਡਰ ਜ਼ਰੂਰ ਗਏ ਹੈ, ਵਰਕਰ ਕੋਈ ਨਹੀਂ ਖੜਾ, ਲੋਕ ਉੱਥੇ ਖੜੇ ਹੈ। ਕਹਿੰਦਾ ਉਹ ਮੌਸਮ ਵਾਂਗੂ ਬਦਲ ਗਏ, ਅਸੀਂ ਰੁੱਖਾਂ ਵਾਂਗੂ ਖੜੇ ਰਹੇ। ਲੋਕ ਉਸੇ ਤਰ੍ਹਾਂ ਖੜੇ ਹੈ ਰੁੱਖਾਂ ਵਾਂਗੂ, ਲੋਕ ਪਾਰਟੀ ਦੀ ਮਦਦ ਕਰ ਰਹੇ ਹੈ। ਕਿਸੇ ਲੋਕਾਂ ਨੇ ਸਾਬਤ ਕਰਤਾ ਕਿ ਅਸੀਂ ਤੁਹਾਨੂੰ ਲੀਡਰ ਬਣਾਉਂਦੇ ਹੋ, ਤੁਸੀਂ ਸਾਨੂੰ ਵੋਟਰ ਨਹੀਂ ਬਣਾਉਂਦੇ। ਤੇ ਲੋਕ ਨੇ ਇਹ ਵੀ ਸਾਬਤ ਕਰਤਾ ਕਿ ਜੇ ਤੁਸੀਂ ਬਦਲੋਗੇ ਤਾਂ ਅਸੀਂ ਨਹੀਂ ਬਦਲਦੇ, ਅਸੀਂ ਆਪਣੇ ਪਾਰਟੀ ਔਰ ਸਮਾਜ ਔਰ ਲੋਕਾਂ ਦੀ ਬਿਹਤਰੀ ਵਾਸਤੇ ਖੜੇ ਆ। ਜਿਵੇਂ ਪੰਜਾਬ ਦੇ ਮੌਸਮ ਬਦਲ ਰਹੇ ਨੇ, ਉਵੇਂ ਜ਼ਿਕਰੀ ਸਿਆਸਤਦਾਨ ਵੀ ਬਦਲ ਰਹੇ ਨੇ। ਤੁਹਾਡੇ ਅਜ਼ੀਜ਼ ਰਹੇ ਦਲਵੀਰ ਸਿੰਘ ਗੋਲਡੀ, ਉਹ ਵੀ ਆਮ ਆਦਮੀ ਪਾਰਟੀ 'ਚ ਚਲੇ ਗਏ। ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਦੇ ਵੱਲੋਂ ਕੱਲ੍ਹ ਇੱਕ ਕੰਪੇਨ ਕਰੀ ਜਾ ਰਹੀ ਸੀ, ਕਹਿ ਰਹੇ ਸੀ ਕਿ ਦੂਜੀਆਂ ਪਾਰਟੀਆਂ ਨੂੰ ਲੀਡਰ ਹੀ ਨਹੀਂ ਮਿਲ ਰਹੇ, ਉਹ ਸਾਡੇ ਤੋਂ ਮੰਗ ਰਹੇ ਨੇ ਲੀਡਰ। ਭਗਵੰਤ ਮਾਨ ਕਹਿ ਰਿਹਾ ਸੀ ਇਹ, ਕਹਿੰਦੇ ਛੱਜ ਤਾਂ ਬੋਲੇ, ਛਾਨਣੀ ਵੀ ਬੋਲੇ। ਤੁਸੀਂ ਦੱਸੋ, ਇੱਥੇ ਬਾਈ ਇਲੈਕਸ਼ਨ ਆਈ, ਇਹਨਾਂ ਨੂੰ ਬੰਦਾ ਨਹੀਂ ਮਿਲਿਆ, ਇਹਨਾਂ ਨੇ ਕਾਂਗਰਸ 'ਚੋਂ ਰਿੰਕੂ ਲਿਆ। ਉਸ ਤੋਂ ਬਾਅਦ ਹੁਣ ਫੇਰ ਰਿੰਕੂ ਇਹਨਾਂ ਨੂੰ ਛੱਡ ਕੇ ਚਲੇ ਗਿਆ, ਫੇਰ ਬੰਦਾ ਨਹੀਂ ਮਿਲਿਆ, ਇਹਨਾਂ ਨੇ ਅਕਾਲੀਆਂ 'ਚੋਂ ਟੀਨੂ ਲਿਆ। ਆ ਹੁਸ਼ਿਆਰਪੁਰ ਦੇ ਵਿੱਚ ਇਹ ਚੱਬੇਵਾਲ ਨੂੰ ਕਾਂਗਰਸ 'ਚੋਂ ਲਿਆ ਕੇ ਖੜਾ ਕੀਤਾ ਹੈ। ਫਤਿਹਗੜ੍ਹ ਸਾਹਿਬ ਦੇ ਵਿੱਚ ਕਾਂਗਰਸ 'ਚੋਂ ਜੀਪੀ ਨੂੰ ਲਿਜਾ ਕੇ ਖੜਾ ਕੀਤਾ ਹੈ। ਮੈਂ ਪੁੱਛਣਾ ਚਾਹੁੰਦਾ ਹਾਂ ਕਿ ਬੰਦੇ ਤਾਂ ਤੁਹਾਨੂੰ ਨਹੀਂ ਮਿਲ ਰਹੇ, ਪਰ ਮੈਂ ਇਹ ਵੀ ਪੁੱਛਣਾ ਚਾਹੁੰਦਾ ਕਿ ਜਿਹੜੇ ਇਨਕਲਾਬ ਦੇ ਨਾਅਰੇ ਥੱਲੇ ਨੌਜਵਾਨ ਆਏ ਸੀ ਤੁਹਾਡੇ ਕੋਲ, ਜਿਨ੍ਹਾਂ ਨੇ ਆਪਣੇ ਘਰ ਦਾ ਦਾਅ 'ਤੇ ਲਾਤੇ, ਜਿਨ੍ਹਾਂ ਨੇ ਆਪਣੀ ਸਾਰਾ ਕੁਝ ਦਾਅ 'ਤੇ ਲਾ ਕੇ ਪਾਰਟੀ ਨੂੰ ਇਹ ਸਮਝ ਕੇ ਤਗੜਾ ਕੀਤਾ ਕਿ ਤੁਸੀਂ ਇਨਕਲਾਬੀ ਹੋ, ਉਹਨਾਂ ਨੂੰ ਕਿਉਂ ਨਹੀਂ ਟਿਕਟ? ਕਿਉਂ ਨੌਜਵਾਨਾਂ ਨੂੰ ਤੁਸੀਂ ਬਰਗਲਾ ਕੇ ਪਿੱਛੇ ਤਾਂ ਲਾਇਆ, ਲੇਕਿਨ ਟਿਕਟਾਂ ਨਹੀਂ? ਟਿਕਟਾਂ ਤੁਸੀਂ ਫੇਰ ਬਾਹਰ ਤੋਂ ਲਿਆ ਕੇ ਦਿੰਦੇ ਹੋ। ਤੁਸੀਂ ਪਹਿਲਾਂ ਕਹਿੰਦੇ ਸੀ ਅਸੀਂ ਤਾਂ ਫੜੀ ਵਾਲੇ ਨੂੰ ਵੀ MLA ਮੰਤਰੀ ਬਣਾ ਦਿੰਦੇ, ਹੁਣ ਕਿਉਂ ਨਹੀਂ ਦਿੱਤੀ ਉਹਨਾਂ ਨੂੰ ਟਿਕਟਾਂ ਜਿਹੜੇ ਤੁਹਾਡੇ ਪਿੱਛੇ ਲੱਗੇ ਹੋਏ ਸੀ? ਇਹਨਾਂ ਦੀਆਂ ਇਹ ਕਹਿੰਦੇ ਸੀ ਅਸੀਂ ਕਿਸੇ ਨਾਲ ਅਲਾਇੰਸ ਨਹੀਂ ਕਰਦੇ, ਹੁਣ ਕਾਂਗਰਸ ਨਾਲ ਵੀ ਕੀਤਾ ਹੋਇਆ, ਇਹ ਇੰਡੀਆ ਅਲਾਇੰਸ ਵਿੱਚ ਵੀ ਹੈਗੇ। ਇਹ ਕਹਿੰਦੇ ਸੀ ਅਸੀਂ ਬਾਹਰੋਂ ਬੰਦਾ ਨਹੀਂ ਲਿਆਉਂਦੇ, ਇਹ ਕਹਿੰਦੇ ਸੀ ਅਸੀਂ VIP ਕਲਚਰ ਖਤਮ ਕਰ ਦਾਂਗੇ, ਇਹ ਕਹਿੰਦੇ ਜੀ ਅਸੀਂ ਕਰਪਸ਼ਨ ਨਹੀਂ ਕਰਾਂਗੇ। ਇੱਥੇ ਦੁਨੀਆ ਭਰ ਦੀ ਕਰਪਸ਼ਨ ਹੋ ਰਹੀ, ਦੁਨੀਆ ਭਰ ਦੇ ਨਸ਼ੇ ਵਿਕ ਰਹੇ। ਕਿਹੜੀ ਆਈਡੀਓਲੋਜੀ ਪਰ ਭਗਵੰਤ ਮਾਨ ਖੜਾ ਹੈ? ਕਰ ਕਿਆ ਰਿਹਾ ਹੈ? ਮੈਂ ਪਹਿਲਾਂ ਕਿਹਾ ਸੀ ਸ਼ਰਾਬੀ ਨੂੰ ਤਾਂ ਕੋਈ ਨਿਆਣਾ ਨਹੀਂ ਫੜਾਉਂਦਾ, ਆਪਾਂ ਪੰਜਾਬ ਸਾਂਭੀ ਜਾਂਦੇ ਹਾਂ। ਤੇ ਅੱਜ ਪੰਜਾਬ ਦਾ ਇੰਨਾ ਬੜਾ ਨੁਕਸਾਨ ਹੋ ਗਿਆ, ਪਿਛਲੇ 2 ਸਾਲ ਕਾਲੇ ਅੱਖਰਾਂ 'ਚ ਲਿਖਣ ਵਾਲੇ ਸਾਲ ਬਣ ਗਏ ਆ। ਤੇ ਜੇ ਇਹ ਹੋਰ ਥੋੜ੍ਹੀ ਦੇਰ ਰਹਿ ਗਏ ਤਾਂ ਇਹ ਪੰਜਾਬ ਨੂੰ ਬਿਲਕੁਲ ਮਲੀਆ ਮੇਟ ਕਰ ਦੇਣਗੇ। ਮੈਂ ਇਹ ਦੱਸ ਰਿਹਾ ਤੁਹਾਨੂੰ ਕਿ ਆਹ 4 ਤਰੀਕ ਲੰਘਣੀ ਹੈ, 2 ਮਹੀਨੇ ਦੇ ਵਿੱਚ ਇਹ ਜਿਹੜੀ ਸਰਕਾਰ ਹੈ ਚਲਦੀ ਹੋ ਜਾਣੀ ਹੈ, ਗਿਰ ਜਾਣੀ ਹੈ। ਪੰਜਾਬ ਦੇ ਪੁੱਤਾਂ ਦੇ ਉੱਪਰ NSA ਲੱਗ ਗਈ, ਪੰਜਾਬ ਦੇ ਪੁੱਤਾਂ ਨੂੰ ਡਿਬਰੂਗੜ੍ਹ ਦੇ ਵਿੱਚ ਭੇਜ ਦਿੱਤਾ ਗਿਆ, ਜੇਲ੍ਹਾਂ ਭਰ ਦਿੱਤੀਆਂ ਗਈਆਂ ਲਗਾਤਾਰ। ਮਾਹੌਲ ਫਿਰ ਉਹੀ 84 ਤੋਂ ਲੈ ਕੇ 95 ਤੱਕ ਦਾ ਜੋ ਦੌਰ ਪੰਜਾਬ ਨੇ ਦੇਖਿਆ, ਉਹ ਸਾਹਮਣੇ ਹੂ ਖੜਾ ਕਰ ਦਿੱਤਾ। ਉਸ ਮਾਹੌਲ ਦੇ ਵਿੱਚੋਂ ਕਿਵੇਂ ਗੁਜ਼ਰੇ ਪੰਜਾਬ ਦੇ ਲੋਕ? ਸੱਚੀ ਮੁੱਚੀ ਇਹਨਾਂ ਨੂੰ ਸੱਚੇ ਸਮਝ ਕੇ ਗੱਲਾਂ ਵਿੱਚ ਆ ਗਏ। ਇਹਨਾਂ ਨੇ ਲੋਕਾਂ ਨੂੰ ਬੜਾ ਭਾਰੀ ਧੋਖਾ ਦਿੱਤਾ ਹੈ। ਕਿਸਾਨੀ ਨੂੰ ਇਹ ਕਹਿੰਦਾ ਜੀ ਮੈਂ ਕਿਸਾਨ ਦਾ ਪੁੱਤ ਹੈ, ਤੁਸੀਂ ਮੈਨੂੰ ਜਿਤਾਓ। ਜਿੰਨਾ ਕਿਸਾਨੀ ਦਾ ਨੁਕਸਾਨ ਭਗਵੰਤ ਮਾਨ ਨੇ ਕੀਤਾ ਕਦੇ ਕਿਸੇ ਨੇ ਨਹੀਂ ਕੀਤਾ। 12,000 ਮੁਆਵਜ਼ਾ ਹੁੰਦਾ ਸੀ, ਮੈਂ 2-3 ਮਹੀਨੇ ਮੁੱਖ ਮੰਤਰੀ ਰਿਹਾ, 17,000 ਕਰਕੇ 17,000 ਦਾ ਜਿੰਨਾ ਨਰਮਾ ਮਾਲ ਵਿੱਚ ਖਰਾਬ ਹੋਇਆ ਸੀ ਸਭ ਨੂੰ ਮੁਆਵਜ਼ਾ 17,000 ਪਲੱਸ 10% ਉਹਨਾਂ ਦੇ ਚੋਗਿਆਂ ਨੂੰ ਲੇਬਰ ਨੂੰ ਵੀ ਦਿੱਤਾ। ਤੇ ਇਸ ਬੰਦੇ ਨੇ ਕਿਹਾ ਸੀ ਮੈਂ ਮੁਰਗੀਆਂ ਦੇ ਵੀ ਦੇਵਾਂਗਾ, ਆਂਡਿਆਂ ਦੇ ਵੀ ਦੇਵਾਂਗਾ। 5 ਰੁਪਏ ਕਿਸੇ ਦੇ ਹੱਥ ਦੇ ਮੁਆਵਜ਼ਾ ਨਹੀਂ ਰੱਖਿਆ। ਮੁਆਵਜ਼ਾ 17,000 ਤੋਂ ਘਟਾ ਕੇ 6700 ਕਰਤਾ। ਕਿਸਾਨਾਂ ਦੀ ਉਹ ਕਟਾਈ ਕੀਤੀ ਹੈ ਇਹਨੇ।
ਹਰਿਆਣੇ ਚੋਂ ਆ ਕੇ ਇੱਧਰ ਗੋਲੀਆਂ ਚਲਾਈਆਂ, ਜੀ ਸਾਡੇ ਕਿਸਾਨ ਮਾਰਿਆ ਗਿਆ, ਸਾਡੇ ਉੱਥੇ ਨੌਜਵਾਨ ਔਰ ਕਿਸਾਨ ਫੱਟੜ ਹੋਏ, ਕਿਸੇ ਤੇ ਇਹਨੇ ਕੋਈ ਕਾਰਵਾਈ ਨਹੀਂ ਕੀਤੀ। ਜੀ ਸਿੱਖੀ ਦੇ ਖਿਲਾਫ ਇਹ ਕਹਿੰਦਾ ਸੀ ਮੈਂ ਸਿੱਖ ਹਾਂ। ਇਹਨੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਗ੍ਰੰਥੀ ਦੱਸਿਆ। ਇਹਨੇ SGPC ਦਾ ਐਕਟ ਅਮੈਂਡ ਕੀਤਾ ਜਿਹੜਾ ਅੱਜ ਤੱਕ ਨਾ ਕਾਂਗਰਸ ਕਰ ਸਕੀ, ਨਾ BJP ਕਰ ਸਕੀ, ਨਾ ਅੰਗਰੇਜ਼ ਕਰ ਸਕੇ। ਔਰ ਇਹ ਸੰਧੀ ਸੀ ਕਿ SGPC ਦਾ ਜਿਹੜਾ 1925 ਦਾ ਸਿੱਖ ਐਕਟ ਹੈ ਉਹਨੂੰ ਤੁਸੀਂ ਅਮੈਂਡ ਨਹੀਂ ਕਰ ਸਕਦੇ ਬਿਨਾਂ ਕੌਨਫੀਡੈਂਸ ਲਏ ਵੇ SGPC ਨੂੰ ਜਾਂ ਸਿੱਖ ਕੌਮ ਨੂੰ। ਇਸ ਨੇ ਲੋਕਾਂ ਦੇ ਨਾਲ ਗਰਦਾਰੀ ਕੀਤੀ, ਸਿੱਖਾਂ ਦੇ ਨਾਲ, ਸਿੱਖਾਂ ਦੇ ਕਾਨੂੰਨ ਨੂੰ ਇਹਨੇ ਅਮੈਂਡ ਕੀਤਾ। ਅਜਿਹੇ ਬੰਦੇ ਨੂੰ ਕਿਆ ਰਗੜ ਕੇ ਫੋੜੇ ਪਰ ਲਾਣਾ? ਕਿੱਧਰ ਦਾ ਇਹ ਸਿੱਖ ਹੈ, ਕਿੱਧਰ ਦਾ ਇਹ ਕਿਸਾਨ ਹੈ? ਇਹ ਦੁਸ਼ਮਣ ਹੈ ਇਹਨਾਂ ਜਮਾਤਾਂ ਦਾ। ਇਸ ਬੰਦੇ ਦਾ ਕਿਆ ਦੀਨ ਧਨ ਮੈਨੂੰ ਨਹੀਂ ਪਤਾ, ਲੇਕਿਨ ਇਹ ਸਿੱਖ ਨਹੀਂ ਹੈ, ਇਹ ਕਿਸਾਨ ਨਹੀਂ ਹੈ, ਇਹ ਪੰਜਾਬ ਵਿਰੋਧੀ ਬੰਦਾ ਹੈ। ਤੁਸੀਂ ਕਹਿ ਰਹੇ ਹੋ ਕਿ ਸਿੱਖ ਨਹੀਂ, ਕਿਸਾਨ ਨਹੀਂ, ਪਰ ਮੁੱਖ ਮੰਤਰੀ ਸਾਹਿਬ ਤਾਂ ਇਹ ਕਹਿੰਦੇ ਕਿ ਅਸੀਂ ਰਾਤ ਨੂੰ 2-2 ਵਜੇ ਤੱਕ ਮੀਟਿੰਗਾਂ ਕਰਵਾਉਂਦੇ ਰਹੇ ਹਾਂ ਕਿਸਾਨਾਂ ਦੀਆਂ। ਅੱਜ ਤੱਕ ਕਿਹੜਾ ਮੁੱਖ ਮੰਤਰੀ ਜਿਹੜਾ ਰਾਤ ਨੂੰ 2-2 ਵਜੇ ਤੱਕ ਉੱਠਦਾ ਰਿਹਾ? ਹਾਲਾਂਕਿ ਅਸੀਂ ਤੁਹਾਨੂੰ ਦੇਖਦੇ ਰਹੇ ਹਾਂ, ਤੁਸੀਂ ਚੱਲਦੇ ਫਿਰਦੇ ਰਹੇ ਹੋਗੇ। ਉਹ ਕਹਿੰਦਾ ਜੀ ਮੈਂ ਵਕੀਲ ਬਣਿਆ, ਇਹੀ ਕਹਿੰਦਾ ਕਿਸਾਨਾਂ ਦਾ। ਇਹੋ ਜਿਹੇ ਮਾੜੇ ਵਕੀਲ ਤੇ ਕਿਆ ਕਰਾਉਣਾ ਹੈ ਜਿਹੜਾ ਸਾਰੇ ਕੇਸ ਹਾਰ ਜਾਵੇ? ਉਹ ਇਹੋ ਜਿਹੇ ਵਕੀਲ ਨੂੰ ਕਰਨਾ ਚਾਹੀਦਾ। ਅਜਿਹੇ ਮੀਡੀਏਟਰ, ਇਹੋ ਜਿਹੇ ਲੀਡਰ ਤੋਂ ਕਿਆ ਕਰਾਉਣਾ ਜਿਹੜਾ ਆਪਣੇ ਬੰਦਿਆਂ ਪਰ ਤਾਂ ਚਲਵਾਵੇ ਗੋਲੀਆਂ, ਉਹਨਾਂ ਨੂੰ ਕਰੇ ਫੱਟੜ, ਉਹਨਾਂ ਪਰ ਅਥਰੂ ਗੈਸ ਚੱਲੇ ਤੇ ਦੂਜਿਆਂ ਤੇ ਕੋਈ ਕਾਰਵਾਈ ਨਾ ਬਾਈ ਨਾ ਕਰੇ। ਜਿਹੜਾ ਜਲੰਧਰ ਸੀਟ ਆ, ਇਸ ਨੂੰ ਕਾਫੀ ਹੌਟ ਸੀਟ ਮੰਨਿਆ ਗਿਆ। ਜਦੋਂ ਬਾਈ ਇਲੈਕਸ਼ਨ ਹੋਈ ਉਦੋਂ ਚੌਧਰੀ ਪਰਿਵਾਰ ਤੁਹਾਡੇ ਨਾਲ ਹਿੱਕ ਠੋਕ ਕੇ ਖੜਾ ਸੀ, ਚੌਧਰੀ ਪਰਿਵਾਰ ਨੂੰ ਟਿਕਟ ਦਿੱਤੀ ਗਈ। ਇਸ ਵਾਰ ਜਿਹੜਾ ਕਿ ਉਹ ਵੀ ਬਦਲ ਚੁੱਕੇ ਨੇ। ਇਹ ਚੌਧਰੀ ਪਰਿਵਾਰ ਦੇ ਨਾਲ ਮੈਂ ਖੜਾ ਸੀ ਹਿੱਕ ਠੋਕ ਕੇ ਜਦੋਂ ਉਹਨਾਂ ਨੂੰ ਟਿਕਟ ਮਿਲੀ। ਮੌਕੇ ਦੀ ਸਰਕਾਰ ਨੂੰ ਕਿਵੇਂ ਦੇਖਦੇ ਹੋ? ਜਿਹੜੇ ਵੱਡੇ ਵੱਡੇ ਵਾਅਦੇ ਗਰੰਟੀਆਂ ਦੇ ਕੇ ਸਰਕਾਰ ਆਈ, ਉਹ ਗਰੰਟੀਆਂ ਦੇ ਵਿੱਚੋਂ ਕਿੰਨੀਆਂ ਗਰੰਟੀਆਂ ਪੂਰੀਆਂ ਹੋਈਆਂ? ਕਿਉਂਕਿ ਤੁਸੀਂ ਇੱਕ ਚੋਣ ਕੰਪੇਨ ਕਰ ਰਹੇ ਹੋ, ਲੋਕਾਂ ਦੇ ਵਿੱਚ ਵਿਚਰਦੇ ਹੋ। 26 ਜਨਵਰੀ ਦਾ ਤੇ 15 ਅਗਸਤ ਦਾ ਇੱਕ ਐਸਾ ਦਿਨ ਹੁੰਦਾ ਸੰਵਿਧਾਨ ਦਾ ਜਦੋਂ ਮੁੱਖ ਮੰਤਰੀ ਸਟੇਜ ਤੇ ਖੜ ਕੇ ਆਪਣੀਆਂ ਸਰਕਾਰ ਦੀਆਂ ਉਪਲਬਧੀਆਂ ਗਿਣਾਉਂਦਾ ਹੈ। ਪਰ ਮੁੱਖ ਮੰਤਰੀ ਕੋਲ ਕੋਈ ਸਰਕਾਰ ਦੀ ਉਪਲਬਧੀ ਗਿਣਾਉਣ ਨੂੰ ਹੈ ਹੀ ਨਹੀਂ ਸੀ, ਉਹ ਆਪਣੀ ਉਪਲਬਧੀ ਗਿਣਾਉਣ ਲੱਗ ਗਿਆ। ਕਹਿੰਦਾ ਜੀ ਮੇਰੇ ਖੁਸ਼ੀ ਆਉਣ ਵਾਲੀ ਹੈ। ਉਹ ਯਾਰ ਤੂੰ ਸਰਕਾਰ ਦੀ ਗੱਲ ਕਰ। ਥੋੜੇ ਦਿਨਾਂ ਬਾਅਦ ਉਹਦੇ ਬੱਚਾ ਹੋਇਆ ਤਾਂ ਮੈਨੂੰ ਪੱਤਰਕਾਰ ਕਹਿੰਦੇ ਬਈ ਜੀ ਉਹਨਾਂ ਦੇ ਬੱਚਾ ਹੋਇਆ, ਤੁਹਾਡਾ ਕਿਆ ਕਹਿਣਾ? ਮੈਂ ਕਿਹਾ ਜੀ ਉਹਨਾਂ ਨੇ ਐਲਾਨ ਕੀਤਾ ਸੀ ਕਿ ਬੱਚਾ ਹੋਣਾ ਹੈ ਤੇ ਅੱਜ ਬੱਚਾ ਹੋਇਆ, ਮੈਂ ਉਹਨਾਂ ਨੂੰ ਵਧਾਈ ਦਿੰਦਾ। ਪਰ 2 ਸਾਲ ਤੋਂ ਪਹਿਲੇ ਹੀ ਐਲਾਨ ਹੈ ਜਿਹੜਾ ਉਹਨਾਂ ਦਾ ਪੂਰਾ ਹੋਇਆ, ਹੋਰ ਤਾਂ ਕੁਝ ਕੀਤਾ ਨਹੀਂ। ਕਿ ਤੁਸੀਂ ਕਹਿੰਦੇ ਹੋ ਕਿ ਆਮ ਆਦਮੀ ਨੇ ਕੀ ਕੀਤਾ? ਇਹਨਾਂ ਨੇ 2 ਸਾਲ ਦੇ ਵਿੱਚ ਨੁਕਸਾਨ ਕੀਤਾ ਪੰਜਾਬ ਦਾ। 80,000 ਕਰੋੜ ਕਰਜ਼ਾ ਲੈ ਲਿਆ, 1 ਰੁਪਈਆ ਥੱਲੇ ਕਿਤੇ ਲੱਗਿਆ ਵਾ ਨਹੀਂ ਲੱਗਦਾ। ਇਸ ਕਰਕੇ ਇਹਨਾਂ ਨੇ ਸਾਡੇ ਪੈਸੇ ਜਹਾਜ਼ਾਂ ਦੇ ਧੂਏ 'ਚ ਰੋਲਤੇ। ਇਹਨਾਂ ਨੇ ਆਮ ਆਦਮੀ ਪਾਰਟੀ ਦੀ ਮਸ਼ਹੂਰੀਆਂ ਕਰਨ ਵਾਸਤੇ ਸਾਡਾ ਪੈਸਾ ਖਤਮ ਕਰਤਾ। ਇਹ ਲੋਕ ਕਿਸੇ ਤਰ੍ਹਾਂ ਵੀ ਪੰਜਾਬ ਦੇ ਪ੍ਰਸ਼ਾਸਕ ਰਾਜੇ ਜਾਂ ਮੁੱਖ ਮੰਤਰੀ ਰਹਿਣ ਦੇ ਕਾਬਿਲ ਨਹੀਂ ਹੈ। ਜਿਹੜੇ ਕਹਿੰਦੇ ਸੀ ਖੜਾਂਗੇ ਨਾ ਤੇਰੇ ਛੱਡ ਕੇ ਮੈਦਾਨ ਭੱਜ ਗਏ, ਤੁਸੀਂ ਵੀ ਪਿਛਲੀ ਇੰਟਰਵਿਊ ਦੇ ਵਿੱਚ ਇੱਕ ਜ਼ਿਕਰ ਕੀਤਾ, ਉਹ ਕਿਹੜੇ ਬੰਦੇ ਸੀ ਜਿਹੜੇ ਮੈਦਾਨ ਛੱਡ ਕੇ ਭੱਜ ਗਏ? ਮੌਸਮ ਵਾਂਗੂ ਬਦਲ ਗਏ, ਅਸੀਂ ਰੁੱਖਾਂ ਵਾਂਗੂ ਖੜੇ ਰਹੇ। ਲੋਕ ਉਸੇ ਤਰ੍ਹਾਂ ਖੜੇ ਆ ਰੁੱਖਾਂ ਵਾਂਗੂ, ਲੋਕ ਪਾਰਟੀ ਦੀ ਮਦਦ ਕਰ ਰਹੇ ਆ। ਜਿਵੇਂ ਪੰਜਾਬ ਦੇ ਮੌਸਮ ਬਦਲ ਰਹੇ ਨੇ, ਉਵੇਂ ਜ਼ਿਕਰੀ ਸਿਆਸਤਦਾਨ ਵੀ ਬਦਲ ਰਹੇ ਨੇ। ਤੁਹਾਡੇ ਅਜ਼ੀਜ਼ ਰਹੇ ਦਲਵੀਰ ਸਿੰਘ ਗੋਲਡੀ, ਉਹ ਵੀ ਆਮ ਆਦਮੀ ਪਾਰਟੀ ਚਲੇ ਗਏ। ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਦੇ ਵੱਲੋਂ ਕੱਲ ਇੱਕ ਕੰਪੇਨ ਕਰੀ ਜਾ ਰਹੀ ਸੀ, ਕਹਿ ਰਹੇ ਸੀ ਕਿ ਦੂਜੀਆਂ ਪਾਰਟੀਆਂ ਨੂੰ ਲੀਡਰ ਹੀ ਨਹੀਂ ਮਿਲ ਰਹੇ, ਉਹ ਸਾਡੇ ਤੋਂ ਮੰਗ ਰਹੇ ਨੇ ਲੀਡਰ। ਕਹਿੰਦੇ ਛੱਜ ਤਾਂ ਬੋਲੇ, ਛਾਨਣੀ ਵੀ ਬੋਲੇ। ਤੁਸੀਂ ਦੱਸੋ, ਇੱਥੇ ਬਾਈ ਇਲੈਕਸ਼ਨ ਆਈ, ਇਹਨਾਂ ਨੂੰ ਬੰਦਾ ਨਹੀਂ ਮਿਲਿਆ, ਇਹਨਾਂ ਨੇ ਕਾਂਗਰਸ ਚੋਂ ਰਿੰਕੂ ਲਿਆ। ਉਸ ਤੋਂ ਬਾਅਦ ਹੁਣ ਫੇਰ ਰਿੰਕੂ ਇਹਨਾਂ ਨੂੰ ਛੱਡ ਕੇ ਚਲੇ ਗਿਆ, ਫੇਰ ਬੰਦਾ ਨਹੀਂ ਮਿਲਿਆ, ਇਹਨਾਂ ਨੇ ਅਕਾਲੀਆਂ ਚੋਂ ਰਿੰਕੂ ਲਿਆ। ਮੈਂ ਪਹਿਲਾਂ ਕਿਹਾ ਸੀ ਸ਼ਰਾਬੀ ਨੂੰ ਤਾਂ ਕੋਈ ਨਿਆਣਾ ਨਹੀਂ ਫੜਾਉਂਦਾ, ਆਪਾਂ ਪੰਜਾਬ ਸਾਂਭੀ ਜਾਂਦੇ ਆ। ਤੇ ਅੱਜ ਪੰਜਾਬ ਦਾ ਇੰਨਾ ਬੜਾ ਨੁਕਸਾਨ ਹੋ ਗਿਆ। ਪਿਛਲੇ 2 ਸਾਲ ਕਾਲੇ ਅੱਖਰਾਂ 'ਚ ਲਿਖਣ ਵਾਲੇ ਸਾਲ ਬਣ ਗਏ ਆ। ਤੇ ਜੇ ਇਹ ਹੋਰ ਥੋੜੀ ਦੇਰ ਰਹਿ ਗਏ ਤਾਂ ਇਹ ਪੰਜਾਬ ਨੂੰ ਬਿਲਕੁਲ ਮਲੀਆ ਮੀਟ ਕਰ ਦੇਣਗੇ। ਇਹਨਾਂ ਨੇ ਲੋਕਾਂ ਨੂੰ ਬੜਾ ਭਾਰੀ ਧੋਖਾ ਦਿੱਤਾ ਹੈ। ਕਿਸਾਨੀ ਨੂੰ ਇਹ ਕਹਿੰਦਾ ਜੀ ਮੈਂ ਕਿਸਾਨ ਦਾ ਪੁੱਤ, ਤੁਸੀਂ ਮੈਨੂੰ ਜਿਤਾਓ। ਜਿੰਨਾ ਕਿਸਾਨੀ ਦਾ ਨੁਕਸਾਨ ਭਗਵੰਤ ਮਾਨ ਨੇ ਕੀਤਾ ਕਦੇ ਕਿਸੇ ਨੇ ਨਹੀਂ ਕੀਤਾ। ਤੇ ਇਸ ਬੰਦੇ ਨੇ ਕਿਹਾ ਸੀ ਮੈਂ ਮੁਰਗੀਆਂ ਦੇ ਵੀ ਦੇਵਾਂਗਾ, ਆਂਡਿਆਂ ਦੇ ਵੀ ਦੇਵਾਂਗਾ। 5 ਰੁਪਏ ਕਿਸੇ ਦੇ ਹੱਥ ਦੇ ਮੁਆਵਜ਼ਾ ਨਹੀਂ ਰੱਖਿਆ।
ਮੁਆਵਜ਼ਾ 17,000 ਤੋਂ ਘਟਾ ਕੇ 6700 ਕਰਤਾ। ਸਿੱਖੀ ਦੇ ਖਿਲਾਫ ਇਹ ਕਹਿੰਦਾ ਸੀ ਮੈਂ ਸਿੱਖ ਹੈ। ਇਹਨੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਗ੍ਰੰਥੀ ਦੱਸਿਆ। ਸਿੱਖਾਂ ਦੇ ਕਾਨੂੰਨ ਨੂੰ ਇਹਨੇ ਅਮੈਂਡ ਕੀਤਾ। ਅਜਿਹੇ ਬੰਦੇ ਨੂੰ ਕਿਆ ਰਗੜ ਕੇ ਫੋੜੇ ਪਰ ਲਾਣਾ, ਕਿੱਧਰ ਦਾ ਇਹ ਸਿੱਖ ਹੈ? ਸਿਰ ਤੇ ਤਾਜ ਵੇਖਣ ਨੂੰ ਜਵਾਨਾ ਰੁਕ ਗਿਆ ਏ, ਫਿਰ ਉਹੀ ਪਰਵਾਜ਼ ਵੇਖਣ ਨੂੰ। ਤਾਂ ਵਾਕਈ ਜਿਹੜਾ ਕਿ ਜਵਾਨਾ ਇੱਕ ਸਮੇਂ ਦੇ ਲਈ ਰੁਕ ਗਿਆ ਸੀ ਕਿ ਸਰਦਾਰ ਚਰਨਜੀਤ ਸਿੰਘ ਚੰਨੀ ਜਿਹੜੇ ਕਿ ਸਾਬਕਾ ਮੁੱਖ ਮੰਤਰੀ ਨੇ, ਫਿਰ ਕਦੋਂ ਲੋਕਾਂ ਦੇ ਵਿੱਚ ਵਿਚਰਨਗੇ, ਕਦੋਂ ਜਿਹੜਾ ਕਿ ਸਾਡੇ ਮੁੱਦਿਆਂ ਦੀ ਗੱਲ ਕਰਨਗੇ। ਤਾਂ ਸਾਡੇ ਨਾਲ ਅੱਜ ਸਾਬਕਾ CM ਮੌਜੂਦ ਨੇ। ਚੰਨੀ ਸਾਹਿਬ ਬਹੁਤ ਸਵਾਗਤ ਆ। ਵਾਹਿਗੁਰੂ ਜੀ ਕਾ ਖਾਲਸਾ। ਧੰਨਵਾਦ। ਜਿਵੇਂ ਮੈਂ ਸ਼ੁਰੂਆਤ ਦੇ ਵਿੱਚ ਕਿਹਾ ਕਿ ਕਲੇਜੇ ਤੀਰ ਵੇਖਣ ਨੂੰ, ਸਿਰ ਤੇ ਤਾਜ ਵੇਖਣ ਨੂੰ ਜਵਾਨਾ ਰੁਕ ਗਿਆ ਏ, ਫਿਰ ਉਹੀ ਪਰਵਾਜ਼ ਵੇਖਣ ਨੂੰ। ਵਾਕਈ ਜਵਾਨਾ ਰੁਕ ਗਿਆ ਸੀ ਇੱਕ ਸਮੇਂ ਦੇ ਲਈ। ਪਰਮਾਤਮਾ ਦੀ ਮੌਜ ਹੁੰਦੀ ਹੈ, ਉਹ ਜਿੱਥੇ ਰੱਖਦਾ ਉੱਥੇ ਬੰਦੇ ਨੂੰ ਰਹਿਣਾ ਚਾਹੀਦਾ। ਤਾਂ ਇੱਕ ਵਾਰ ਜ਼ਰੂਰ ਹਾਰ ਦੇ ਕਾਰਨ ਔਰ ਕੰਮ ਨਹੀਂ ਸੀ ਲੋਕਾਂ ਵਾਸਤੇ, ਲੇਕਿਨ ਮੈਂ ਫਿਰ ਵੀ ਲੋਕਾਂ 'ਚ ਵਿਚਰਦਾ ਰਿਹਾ ਅਤੇ ਅੱਜ ਫਿਰ ਮੌਕਾ ਲੋਕ ਔਰ ਪਰਮਾਤਮਾ ਵੱਲੋਂ ਦਿੱਤਾ ਜਾ ਰਿਹਾ ਅਤੇ ਇਲੈਕਸ਼ਨ ਦਾ ਟਿਕਟ ਮਿਲਿਆ। ਜਲੰਧਰ ਵਿੱਚ ਆਇਆ, ਵੱਡਾ ਉਤਸ਼ਾਹ ਜਿਹੜਾ ਹੈ ਲੋਕਾਂ ਦਾ ਦੇਖਣ ਨੂੰ ਮਿਲ ਰਿਹਾ ਇੱਥੇ, ਅਤੇ ਲੋਕ ਆਪ ਉਮੜ ਕੇ ਮੀਟਿੰਗਾਂ ਕਰਾ ਰਹੇ। ਮੇਰੀ ਇਲੈਕਸ਼ਨ ਲੋਕ ਹੀ ਚਲਾ ਰਹੇ, ਮੈਂ ਨਹੀਂ ਚਲਾ ਰਿਹਾ, ਅਤੇ ਵੱਡੇ ਪੱਧਰ 'ਤੇ ਮੈਨੂੰ ਰੁਝਾਨ ਦਿਖ ਰਿਹਾ। ਚੰਨੀ ਸਾਹਿਬ, ਜਿਹੜਾ ਜਲੰਧਰ ਸੀਟ ਆ ਇਸ ਨੂੰ ਕਾਫੀ ਹੌਟ ਸੀਟ ਮੰਨਿਆ ਗਿਆ। ਜਦੋਂ ਬਾਈ ਇਲੈਕਸ਼ਨ ਹੋਈ ਉਦੋਂ ਚੌਧਰੀ ਪਰਿਵਾਰ ਤੁਹਾਡੇ ਨਾਲ ਹਿੱਕ ਠੋਕ ਕੇ ਖੜਾ ਸੀ, ਚੌਧਰੀ ਪਰਿਵਾਰ ਨੂੰ ਟਿਕਟ ਦਿੱਤੀ ਗਈ। ਇਸ ਵਾਰ ਜਿਹੜਾ ਕਿ ਉਹ ਵੀ ਬਦਲ ਚੁੱਕੇ ਨੇ। ਨਹੀਂ, ਚੌਧਰੀ ਪਰਿਵਾਰ ਦੇ ਨਾਲ ਮੈਂ ਖੜਾ ਸੀ ਇੱਕ ਠੋਕ ਕੇ। ਜਦੋਂ ਉਹਨਾਂ ਨੂੰ ਟਿਕਟ ਮਿਲੀ ਤਾਂ ਉਹਨਾਂ ਨੇ ਮੈਨੂੰ ਕਿਹਾ ਸੀ ਕਿ ਅਸੀਂ ਤੁਹਾਡੇ ਘਰ ਆਉਣਾ ਹੈ ਤੁਹਾਨੂੰ ਕਹਿਣ ਵਾਸਤੇ। ਮੈਂ ਕਿਹਾ ਵੀ ਤੁਹਾਨੂੰ ਆਉਣ ਦੀ ਕੀ ਲੋੜ ਹੈ, ਤੁਹਾਨੂੰ ਪਾਰਟੀ ਨੇ ਟਿਕਟ ਦੇ ਦਿੱਤੀ, ਮੈਂ ਆ ਰਿਹਾ। ਅਤੇ ਮੈਂ ਇੱਥੇ ਆ ਕੇ ਉਹਨਾਂ ਦੀ ਪੂਰੀ ਮਦਦ ਕੀਤੀ। ਲੇਕਿਨ ਉਹ ਕਿਸੇ ਮੈਨੂੰ ਇਹ ਲੱਗਦਾ ਕਿ ਉਹ ਸਿਰਫ ਇੰਨਾ ਹੀ ਚਾਹੁੰਦੇ ਕਿ ਉਹਨਾਂ ਦੇ ਪਰਿਵਾਰ ਵਿੱਚ ਹੀ ਸਭ ਕੁਝ ਰਹੇ। ਉਹਨਾਂ ਦੇ ਪਰਿਵਾਰ 'ਚ ਇੱਕ MLA ਹੈਗਾ ਅਤੇ MP ਵੀ ਪਹਿਲਾਂ ਰਿਹਾ, ਅਤੇ ਹੁਣ ਮਾਤਾ ਜੀ ਬਜ਼ੁਰਗ ਵੀ ਹੋ ਗਏ ਹੈ। ਸੋ ਜ਼ਰੂਰੀ ਨਹੀਂ ਸੀ ਕਿ ਉਹਨਾਂ ਨੂੰ ਟਿਕਟ ਮਿਲਦਾ। ਉਹਨਾਂ ਨੂੰ ਇਹ ਰੀਕਨਸਾਈਲ ਕਰਨਾ ਚਾਹੀਦਾ ਸੀ ਅਤੇ ਅੱਗੇ ਵਧਣਾ ਚਾਹੀਦਾ ਸੀ। ਚੰਨੀ ਸਾਹਿਬ, ਮੌਕੇ ਦੀ ਸਰਕਾਰ ਨੂੰ ਕਿਵੇਂ ਦੇਖਦੇ ਹੋ? ਜਿਹੜੇ ਵੱਡੇ ਵੱਡੇ ਵਾਅਦੇ ਗਰੰਟੀਆਂ ਦੇ ਕੇ ਸਰਕਾਰ ਆਈ, ਉਹ ਗਰੰਟੀਆਂ ਦੇ ਵਿੱਚੋਂ ਕਿੰਨੀਆਂ ਗਰੰਟੀਆਂ ਪੂਰੀਆਂ ਹੋਈਆਂ? ਕਿਉਂਕਿ ਤੁਸੀਂ ਇੱਕ ਚੋਣ ਕੰਪੇਨ ਕਰ ਰਹੇ ਹੋ, ਲੋਕਾਂ ਦੇ ਵਿੱਚ ਵਿਚਰਦੇ ਹੋ। ਪਿਛਲੀ 26 ਜਨਵਰੀ ਨੂੰ ਮੈਂ ਦੇਖਿਆ ਸੀ ਕਿ 26 ਜਨਵਰੀ ਦਾ ਅਤੇ 15 ਅਗਸਤ ਦਾ ਇੱਕ ਐਸਾ ਦਿਨ ਹੁੰਦਾ ਸੰਵਿਧਾਨ ਦਾ, ਜਦੋਂ ਮੁੱਖ ਮੰਤਰੀ ਸਟੇਜ 'ਤੇ ਖੜ੍ਹ ਕੇ ਆਪਣੀਆਂ ਸਰਕਾਰ ਦੀਆਂ ਉਪਲਬਧੀਆਂ ਗਿਣਾਉਂਦਾ। ਪਰ ਮੁੱਖ ਮੰਤਰੀ ਕੋਲ ਕੋਈ ਸਰਕਾਰ ਦੀ ਉਪਲਬਧੀ ਗਿਣਾਉਣ ਨੂੰ ਹੈ ਹੀ ਨਹੀਂ ਸੀ। ਉਹ ਆਪਣੀ ਉਪਲਬਧੀ ਗਿਣਾਉਣ ਲੱਗ ਗਿਆ। ਕਹਿੰਦਾ ਜੀ ਮੇਰੇ ਖੁਸ਼ੀ ਆਉਣ ਵਾਲੀ ਹੈ। ਉਹ ਯਾਰ ਤੂੰ ਸਰਕਾਰ ਦੀ ਗੱਲ ਕਰ। ਥੋੜ੍ਹੇ ਦਿਨਾਂ ਬਾਅਦ ਉਹਦੇ ਬੱਚਾ ਹੋਇਆ ਤਾਂ ਮੈਨੂੰ ਪੱਤਰਕਾਰ ਕਹਿੰਦੇ ਬਈ ਜੀ ਉਹਨਾਂ ਦੇ ਬੱਚਾ ਹੋਇਆ, ਤੁਹਾਡਾ ਕਿਆ ਕਹਿਣਾ? ਮੈਂ ਕਿਹਾ ਜੀ ਉਹਨਾਂ ਨੇ ਐਲਾਨ ਕੀਤਾ ਸੀ ਕਿ ਬੱਚਾ ਹੋਣਾ ਅਤੇ ਅੱਜ ਬੱਚਾ ਹੋਇਆ, ਮੈਂ ਉਹਨਾਂ ਨੂੰ ਵਧਾਈ ਦਿੰਦਾ। ਪਰ 2 ਸਾਲ 'ਚ ਪਹਿਲੇ ਹੀ ਐਲਾਨ ਹੈ ਜਿਹੜਾ ਉਹਨਾਂ ਦਾ ਪੂਰਾ ਹੋਇਆ, ਹੋਰ ਤਾਂ ਕੁਝ ਕੀਤਾ ਨਹੀਂ। ਤੁਸੀਂ ਤਾਂ ਮੈਨੂੰ ਦੱਸੋ, ਕਿਸੇ ਪੰਚਾਇਤ ਦੇ ਹੱਥ 'ਤੇ 5 ਰੁਪਏ ਨਹੀਂ ਰੱਖੇ, ਕਿਸੇ ਕਾਰਪੋਰੇਸ਼ਨ ਨੂੰ ਪੈਸੇ ਨਹੀਂ ਦਿੱਤੇ। ਔਰ ਬਾਹਰ ਕਿਸ ਤਰ੍ਹਾਂ ਕੂੜਾ ਪਿਆ ਜਲੰਧਰ ਦੇ ਵਿੱਚ। ਨਸ਼ਿਆਂ ਦੀ ਇੰਨੀ ਭਰਮਾਰ ਹੋ ਗਈ ਹੈ। ਇਹ ਕਹਿੰਦੇ ਸੀ ਅਸੀਂ ਇਨਕਲਾਬੀ ਹੈ, ਨਸ਼ਾ ਖਤਮ ਕਰ ਦਾਂਗੇ। ਇੱਥੇ ਜਲੰਧਰ ਦੇ ਵਿੱਚ ਸਭ ਤੋਂ ਬੜਾ ਇਸ਼ੂ ਹੀ ਨਸ਼ਿਆਂ ਦਾ ਹੈ। ਮਾਵਾਂ, ਭੈਣਾਂ, ਬੱਚੇ, ਨੌਜਵਾਨ ਮੁੰਡੇ ਮੇਰੇ ਸਾਹਮਣੇ ਖੜੇ ਹੋ ਜਾਂਦੇ ਜੀ ਸਾਡਾ ਨਸ਼ਾ ਖਤਮ ਕਰੋ। ਇਸ ਤਰੀਕੇ ਦੇ ਨਾਲ ਇੱਥੇ ਇਹਨਾਂ ਦੇ ਆਪਣੇ ਲੀਡਰ ਨਸ਼ਾ ਵਿਕਵਾ ਰਹੇ ਹੈ, ਜਿਹਦੇ ਕਰਕੇ ਇੱਥੇ ਅਰਾਜਕਤਾ ਫੈਲੀ ਹੋਈ ਹੈ। ਲੁੱਟਾਂ ਖੋਹਾਂ ਹੋ ਰਹੀਆਂ ਇੱਥੇ, ਦੜਾ ਸੱਟਾ ਚੱਲਦਾ ਇੱਥੇ, ਲਾਟਰੀ ਦਾ ਸਿਸਟਮ ਚੱਲਦਾ। ਜਿੰਨੀਆਂ ਕੁਰੀਤੀਆਂ ਸਮਾਜ ਦੇ ਵਿੱਚ ਹੋ ਸਕਦੀਆਂ ਉਸ ਤੋਂ ਵੀ ਜ਼ਿਆਦਾ ਇੱਥੇ ਜਲੰਧਰ ਦੇ ਵਿੱਚ ਇਹਨਾਂ ਦੇ ਆਪਣੇ ਲੀਡਰਾਂ ਵੱਲੋਂ ਫੈਲਾਈਆਂ ਜਾ ਰਹੀਆਂ, ਜਿਹਦੇ ਨਾਲ ਲੋਕ ਬੜੇ ਤੰਗ ਹੈ। ਅਤੇ ਇਸ ਕਰਕੇ ਕਿ ਤੁਸੀਂ ਕਹਿੰਦੇ ਹੋ ਕਿ ਆਮ ਆਦਮੀ ਨੇ ਕੀ ਕੀਤਾ, ਇਹਨਾਂ ਨੇ 2 ਸਾਲ ਦੇ ਵਿੱਚ ਨੁਕਸਾਨ ਕੀਤਾ ਪੰਜਾਬ ਦਾ। 80,000 ਕਰੋੜ ਕਰਜ਼ਾ ਲੈ ਲਿਆ, 1 ਰੁਪਈਆ ਥੱਲੇ ਕਿਤੇ ਲੱਗਿਆ ਵਾ ਨਹੀਂ ਲੱਗਦਾ। ਇਸ ਕਰਕੇ ਇਹਨਾਂ ਨੇ ਸਾਡੇ ਪੈਸੇ ਜਹਾਜ਼ਾਂ ਦੇ ਧੂਏ 'ਚ ਰੋਲਤੇ। ਇਹਨਾਂ ਨੇ ਆਮ ਆਦਮੀ ਪਾਰਟੀ ਦੀ ਮਸ਼ਹੂਰੀਆਂ ਕਰਨ ਵਾਸਤੇ ਸਾਡਾ ਪੈਸਾ ਖਤਮ ਕਰਤਾ। ਇਹ ਲੋਕ ਕਿਸੇ ਤਰ੍ਹਾਂ ਵੀ ਪੰਜਾਬ ਦੇ ਪ੍ਰਸ਼ਾਸਕ ਰਾਜੇ ਜਾਂ ਮੁੱਖ ਮੰਤਰੀ ਰਹਿਣ ਦੇ ਕਾਬਿਲ ਨਹੀਂ ਹੈ। ਜਿਹੜੇ ਕਹਿੰਦੇ ਸੀ ਖੜਾਂਗੇ ਨਾ ਤੇਰੇ ਛੱਡ ਕੇ ਮੈਦਾਨ ਭੱਜ ਗਏ, ਤੁਸੀਂ ਵੀ ਪਿਛਲੀ ਇੰਟਰਵਿਊ ਦੇ ਵਿੱਚ ਇੱਕ ਜ਼ਿਕਰ ਕੀਤਾ, ਤਾਂ ਕਿਹੜੇ ਬੰਦੇ ਸੀ ਜਿਹੜੇ ਮੈਦਾਨ ਛੱਡ ਕੇ ਭੱਜ ਗਏ? ਨਹੀਂ, ਉਹ ਤਾਂ ਕਿਸੇ ਨੇ ਇਹਦੇ ਬਾਰੇ ਪੁੱਛਿਆ ਸੀ, ਚੌਧਰੀ ਬਾਰੇ। ਜਾਂ ਸਾਡੇ ਅਸਲ ਦੇ ਵਿੱਚ 2-3 ਲੀਡਰ ਜ਼ਰੂਰ ਗਏ ਹੈ,
ਵਰਕਰ ਕੋਈ ਨਹੀਂ ਖੜਾ, ਲੋਕ ਉੱਥੇ ਹੀ ਖੜੇ ਆ। ਕਹਿੰਦਾ ਉਹ ਮੌਸਮ ਵਾਂਗੂ ਬਦਲ ਗਏ, ਅਸੀਂ ਰੁੱਖਾਂ ਵਾਂਗੂ ਖੜੇ ਰਹੇ। ਲੋਕ ਉਸੇ ਤਰ੍ਹਾਂ ਖੜੇ ਆ ਰੁੱਖਾਂ ਵਾਂਗੂ। ਲੋਕ ਪਾਰਟੀ ਦੀ ਮਦਦ ਕਰ ਰਹੇ ਆ। ਕਿਸੇ ਲੋਕਾਂ ਨੇ ਸਾਬਤ ਕਰਤਾ ਕਿ ਅਸੀਂ ਤੁਹਾਨੂੰ ਲੀਡਰ ਬਣਾਉਂਦੇ ਹੋ, ਤੁਸੀਂ ਸਾਨੂੰ ਵੋਟਰ ਨਹੀਂ ਬਣਾਉਂਦੇ। ਤੇ ਲੋਕ ਨੇ ਇਹ ਵੀ ਸਾਬਤ ਕਰਤਾ ਕਿ ਜੇ ਤੁਸੀਂ ਬਦਲੋਗੇ ਤਾਂ ਅਸੀਂ ਨਹੀਂ ਬਦਲਦੇ, ਅਸੀਂ ਆਪਣੀ ਪਾਰਟੀ ਔਰ ਸਮਾਜ ਔਰ ਲੋਕਾਂ ਦੀ ਬਿਹਤਰੀ ਵਾਸਤੇ ਖੜੇ ਆ। ਜਿਵੇਂ ਪੰਜਾਬ ਦੇ ਮੌਸਮ ਬਦਲ ਰਹੇ ਨੇ, ਉਵੇਂ ਜ਼ਿਕਰੀ ਸਿਆਸਤਦਾਨ ਵੀ ਬਦਲ ਰਹੇ ਨੇ। ਤੁਹਾਡੇ ਅਜ਼ੀਜ਼ ਰਹੇ ਦਲਵੀਰ ਸਿੰਘ ਗੋਲਡੀ, ਉਹ ਵੀ ਆਮ ਆਦਮੀ ਪਾਰਟੀ 'ਚ ਚਲੇ ਗਏ। ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਦੇ ਵੱਲੋਂ ਕੱਲ ਇੱਕ ਕੰਪੇਨ ਕਰੀ ਜਾ ਰਹੀ ਸੀ, ਕਹਿ ਰਹੇ ਸੀ ਕਿ ਦੂਜੀਆਂ ਪਾਰਟੀਆਂ ਨੂੰ ਲੀਡਰ ਹੀ ਨਹੀਂ ਮਿਲ ਰਹੇ, ਉਹ ਸਾਡੇ ਤੋਂ ਮੰਗ ਰਹੇ ਨੇ ਲੀਡਰ। ਭਗਵੰਤ ਮਾਨ ਕਹਿ ਰਿਹਾ ਸੀ ਇਹ ਕਹਿੰਦੇ ਛੱਜ ਤਾਂ ਬੋਲੇ, ਛਾਨਣੀ ਵੀ ਬੋਲੇ। ਤੁਸੀਂ ਦੱਸੋ, ਇੱਥੇ ਬਾਈ ਇਲੈਕਸ਼ਨ ਆਈ, ਇਹਨਾਂ ਨੂੰ ਬੰਦਾ ਨਹੀਂ ਮਿਲਿਆ, ਇਹਨਾਂ ਨੇ ਕਾਂਗਰਸ ਚੋਂ ਰਿੰਕੂ ਲਿਆ। ਉਸ ਤੋਂ ਬਾਅਦ ਹੁਣ ਫੇਰ ਰਿੰਕੂ ਇਹਨਾਂ ਨੂੰ ਛੱਡ ਕੇ ਚਲੇ ਗਿਆ, ਫੇਰ ਬੰਦਾ ਨਹੀਂ ਮਿਲਿਆ, ਇਹਨਾਂ ਨੇ ਅਕਾਲੀਆਂ ਚੋਂ ਟੀਨੂ ਲਿਆ। ਆ ਹੁਸ਼ਿਆਰਪੁਰ ਦੇ ਵਿੱਚ ਇਹ ਚੱਬੇਵਾਲ ਨੂੰ ਕਾਂਗਰਸ ਚੋਂ ਲਿਆ ਕੇ ਖੜਾ ਕੀਤਾ ਹੈ। ਫਤਿਹਗੜ੍ਹ ਸਾਹਿਬ ਦੇ ਵਿੱਚ ਕਾਂਗਰਸ ਚੋਂ ਜੀਪੀ ਨੂੰ ਜਾ ਕੇ ਖੜਾ ਕੀਤਾ ਹੈ। ਮੈਂ ਪੁੱਛਣਾ ਚਾਹੁੰਦਾ ਹਾਂ ਕਿ ਬੰਦੇ ਤਾਂ ਤੁਹਾਨੂੰ ਨਹੀਂ ਮਿਲ ਰਹੇ, ਪਰ ਮੈਂ ਇਹ ਵੀ ਪੁੱਛਣਾ ਚਾਹੁੰਦਾ ਕਿ ਜਿਹੜੇ ਇਨਕਲਾਬ ਦੇ ਨਾਅਰੇ ਥੱਲੇ ਨੌਜਵਾਨ ਆਏ ਸੀ ਤੁਹਾਡੇ ਕੋਲ, ਜਿਨ੍ਹਾਂ ਨੇ ਆਪਣੇ ਘਰ ਦਾ ਦਾਅ 'ਤੇ ਲਾਤੇ, ਜਿਨ੍ਹਾਂ ਨੇ ਆਪਣੀ ਸਾਰਾ ਕੁਝ ਦਾਅ 'ਤੇ ਲਾ ਕੇ ਪਾਰਟੀ ਨੂੰ ਇਹ ਸਮਝ ਕੇ ਤਗੜਾ ਕੀਤਾ ਕਿ ਤੁਸੀਂ ਇਨਕਲਾਬੀ ਹੋ, ਉਹਨਾਂ ਨੂੰ ਕਿਉਂ ਨਹੀਂ ਟਿਕਟ? ਕਿਉਂ ਨੌਜਵਾਨਾਂ ਨੂੰ ਤੁਸੀਂ ਬਰਗਲਾ ਕੇ ਪਿੱਛੇ ਤਾਂ ਲਾਇਆ, ਲੇਕਿਨ ਟਿਕਟਾਂ ਨਹੀਂ? ਟਿਕਟਾਂ ਤੁਸੀਂ ਫੇਰ ਬਾਹਰ ਤੋਂ ਲਿਆ ਕੇ ਦਿੰਦੇ ਹੋ। ਤੁਸੀਂ ਪਹਿਲਾਂ ਕਹਿੰਦੇ ਸੀ ਅਸੀਂ ਤਾਂ ਫੜੀ ਵਾਲੇ ਨੂੰ ਵੀ ਐਮਐਲਏ ਮੰਤਰੀ ਬਣਾ ਦਿੰਦੇ, ਹੁਣ ਕਿਉਂ ਨਹੀਂ ਦਿੱਤੀ ਉਹਨਾਂ ਨੂੰ ਟਿਕਟਾਂ ਜਿਹੜੇ ਤੁਹਾਡੇ ਪਿੱਛੇ ਲੱਗੇ ਹੋਏ ਸੀ? ਇਹਨਾਂ ਦੀਆਂ ਇਹ ਕਹਿੰਦੇ ਸੀ ਅਸੀਂ ਕਿਸੇ ਨਾਲ ਅਲਾਇੰਸ ਨਹੀਂ ਕਰਦੇ, ਹੁਣ ਕਾਂਗਰਸ ਨਾਲ ਵੀ ਕੀਤਾ ਹੋਇਆ, ਇਹ ਇੰਡੀਆ ਅਲਾਇੰਸ ਵਿੱਚ ਵੀ ਹੈਗੇ। ਇਹ ਕਹਿੰਦੇ ਸੀ ਅਸੀਂ ਬਾਹਰੋਂ ਬੰਦਾ ਨਹੀਂ ਲਿਆਉਂਦੇ, ਇਹ ਕਹਿੰਦੇ ਸੀ ਅਸੀਂ ਵੀਆਈਪੀ ਕਲਚਰ ਖਤਮ ਕਰ ਦਾਂਗੇ, ਇਹ ਕਹਿੰਦੇ ਜੀ ਅਸੀਂ ਕਰਪਸ਼ਨ ਨਹੀਂ ਕਰਾਂਗੇ। ਇੱਥੇ ਦੁਨੀਆ ਭਰ ਦੀ ਕਰਪਸ਼ਨ ਹੋ ਰਹੀ, ਦੁਨੀਆ ਭਰ ਦੇ ਨਸ਼ੇ ਵਿਕ ਰਹੇ। ਕਿਹੜੀ ਆਈਡੀਓਲੋਜੀ ਪਰ ਭਗਵੰਤ ਮਾਨ ਖੜਾ ਹੈ? ਕਰ ਕਿਆ ਰਿਹਾ ਹੈ? ਮੈਂ ਪਹਿਲਾਂ ਕਿਹਾ ਸੀ ਸ਼ਰਾਬੀ ਨੂੰ ਤਾਂ ਕੋਈ ਨਿਆਣਾ ਨਹੀਂ ਫੜਾਉਂਦਾ, ਆਪਾਂ ਪੰਜਾਬ ਸਾਂਭੀ ਜਾਂਦੇ ਹਾਂ। ਤੇ ਅੱਜ ਪੰਜਾਬ ਦਾ ਇੰਨਾ ਬੜਾ ਨੁਕਸਾਨ ਹੋ ਗਿਆ, ਪਿਛਲੇ 2 ਸਾਲ ਕਾਲੇ ਅੱਖਰਾਂ 'ਚ ਲਿਖਣ ਵਾਲੇ ਸਾਲ ਬਣ ਗਏ ਆ। ਤੇ ਜੇ ਇਹ ਹੋਰ ਥੋੜ੍ਹੀ ਦੇਰ ਰਹਿ ਗਏ ਤਾਂ ਇਹ ਪੰਜਾਬ ਨੂੰ ਬਿਲਕੁਲ ਮਲੀਆ ਮੇਟ ਕਰ ਦੇਣਗੇ। ਮੈਂ ਇਹ ਦੱਸ ਰਿਹਾ ਤੁਹਾਨੂੰ ਕਿ ਆਹ 4 ਤਰੀਕ ਲੰਘਣੀ ਹੈ, 2 ਮਹੀਨੇ ਦੇ ਵਿੱਚ ਇਹ ਜਿਹੜੀ ਸਰਕਾਰ ਹੈ ਚਲਦੀ ਹੋ ਜਾਣੀ ਹੈ, ਗਿਰ ਜਾਣੀ ਹੈ। ਪੰਜਾਬ ਦੇ ਪੁੱਤਾਂ ਦੇ ਉੱਪਰ ਐਨਐਸਏ ਲੱਗ ਗਈ, ਪੰਜਾਬ ਦੇ ਪੁੱਤਾਂ ਨੂੰ ਡਿਬਰੂਗੜ੍ਹ ਦੇ ਵਿੱਚ ਭੇਜ ਦਿੱਤਾ ਗਿਆ, ਜੇਲ੍ਹਾਂ ਭਰ ਦਿੱਤੀਆਂ ਗਈਆਂ ਲਗਾਤਾਰ। ਮਾਹੌਲ ਫਿਰ ਉਹੀ 84 ਤੋਂ ਲੈ ਕੇ 95 ਤੱਕ ਦਾ ਜੋ ਦੌਰ ਪੰਜਾਬ ਨੇ ਦੇਖਿਆ, ਉਹ ਸਾਹਮਣੇ ਹੂ ਖੜਾ ਕਰ ਦਿੱਤਾ। ਉਸ ਮਾਹੌਲ ਦੇ ਵਿੱਚੋਂ ਕਿਵੇਂ ਗੁਜ਼ਰੇ ਪੰਜਾਬ ਦੇ ਲੋਕ? ਸੱਚੀ ਮੁੱਚੀ ਇਹਨਾਂ ਨੂੰ ਸੱਚੇ ਸਮਝ ਕੇ ਗੱਲਾਂ ਵਿੱਚ ਆ ਗਏ। ਇਹਨਾਂ ਨੇ ਲੋਕਾਂ ਨੂੰ ਬੜਾ ਭਾਰੀ ਧੋਖਾ ਦਿੱਤਾ ਹੈ। ਕਿਸਾਨੀ ਨੂੰ ਇਹ ਕਹਿੰਦਾ ਜੀ ਮੈਂ ਕਿਸਾਨ ਦਾ ਪੁੱਤ ਹੈ, ਤੁਸੀਂ ਮੈਨੂੰ ਜਿਤਾਓ। ਜਿੰਨਾ ਕਿਸਾਨੀ ਦਾ ਨੁਕਸਾਨ ਭਗਵੰਤ ਮਾਨ ਨੇ ਕੀਤਾ ਕਦੇ ਕਿਸੇ ਨੇ ਨਹੀਂ ਕੀਤਾ। 12,000 ਮੁਆਵਜ਼ਾ ਹੁੰਦਾ ਸੀ, ਮੈਂ 2-3 ਮਹੀਨੇ ਮੁੱਖ ਮੰਤਰੀ ਰਿਹਾ, 17,000 ਕਰਕੇ 17,000 ਦਾ ਜਿੰਨਾ ਨਰਮਾ ਮਾਲ ਵਿੱਚ ਖਰਾਬ ਹੋਇਆ ਸੀ ਸਭ ਨੂੰ ਮੁਆਵਜ਼ਾ 17,000 ਪਲੱਸ 10% ਉਹਨਾਂ ਦੇ ਚੋਗਿਆਂ ਨੂੰ ਲੇਬਰ ਨੂੰ ਵੀ ਦਿੱਤਾ। ਤੇ ਇਸ ਬੰਦੇ ਨੇ ਕਿਹਾ ਸੀ ਮੈਂ ਮੁਰਗੀਆਂ ਦੇ ਵੀ ਦੇਵਾਂਗਾ, ਆਂਡਿਆਂ ਦੇ ਵੀ ਦੇਵਾਂਗਾ। 5 ਰੁਪਏ ਕਿਸੇ ਦੇ ਹੱਥ ਤੇ ਮੁਆਵਜ਼ਾ ਨਹੀਂ ਰੱਖਿਆ। ਮੁਆਵਜ਼ਾ 17,000 ਤੋਂ ਘਟਾ ਕੇ 6700 ਕਰਤਾ। ਕਿਸਾਨਾਂ ਦੀ ਉਹ ਕਟਾਈ ਕੀਤੀ ਹੈ ਇਹਨੇ। ਹਰਿਆਣੇ 'ਚੋਂ ਆ ਕੇ ਇੱਧਰ ਗੋਲੀਆਂ ਚਲਾਈਆਂ, ਸਾਡੇ ਕਿਸਾਨ ਮਾਰਿਆ ਗਿਆ, ਸਾਡੇ ਉੱਥੇ ਨੌਜਵਾਨ ਔਰ ਕਿਸਾਨ ਫੱਟੜ ਹੋਏ, ਕਿਸੇ ਤੇ ਇਹਨੇ ਕੋਈ ਕਾਰਵਾਈ ਨਹੀਂ ਕੀਤੀ। ਸਿੱਖੀ ਦੇ ਖਿਲਾਫ ਇਹ ਕਹਿੰਦਾ ਸੀ ਮੈਂ ਸਿੱਖ ਹਾਂ। ਇਹਨੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਗ੍ਰੰਥੀ ਦੱਸਿਆ। ਇਹਨੇ ਐਸਜੀਪੀਸੀ ਦਾ ਐਕਟ ਅਮੈਂਡ ਕੀਤਾ ਜਿਹੜਾ ਅੱਜ ਤੱਕ ਨਾ ਕਾਂਗਰਸ ਕਰ ਸਕੀ, ਨਾ ਬੀਜੇਪੀ ਕਰ ਸਕੀ, ਨਾ ਅੰਗਰੇਜ਼ ਕਰ ਸਕੇ। ਔਰ ਇਹ ਸੰਧੀ ਸੀ ਕਿ ਐਸਜੀਪੀਸੀ ਦਾ ਜਿਹੜਾ 1925 ਦਾ ਸਿੱਖ ਐਕਟ ਹੈ ਉਹਨੂੰ ਤੁਸੀਂ ਅਮੈਂਡ ਨਹੀਂ ਕਰ ਸਕਦੇ ਬਿਨਾਂ ਕੌਨਫੀਡੈਂਸ ਲਏ ਵੇ ਐਸਜੀਪੀਸੀ ਨੂੰ ਜਾਂ ਸਿੱਖ ਕੌਮ ਨੂੰ। ਇਸ ਨੇ ਲੋਕਾਂ ਦੇ ਨਾਲ ਗਰਦਾਰੀ ਕੀਤੀ, ਸਿੱਖਾਂ ਦੇ ਨਾਲ। ਸਿੱਖਾਂ ਦੇ ਕਾਨੂੰਨ ਨੂੰ ਇਹਨੇ ਅਮੈਂਡ ਕੀਤਾ। ਅਜਿਹੇ ਬੰਦੇ ਨੂੰ ਕਿਆ ਰਗੜ ਕੇ ਫੋੜੇ ਪਰ ਲਾਣਾ? ਕਿੱਧਰ ਦਾ ਇਹ ਸਿੱਖ ਹੈ, ਕਿੱਧਰ ਦਾ ਇਹ ਕਿਸਾਨ ਹੈ? ਇਹ ਦੁਸ਼ਮਣ ਹੈ ਇਹਨਾਂ ਜਮਾਤਾਂ ਦਾ। ਇਸ ਬੰਦੇ ਦਾ ਕਿਆ ਦੀਨ ਧਨ ਮੈਨੂੰ ਨਹੀਂ ਪਤਾ, ਲੇਕਿਨ ਇਹ ਸਿੱਖ ਨਹੀਂ ਹੈ, ਇਹ ਕਿਸਾਨ ਨਹੀਂ ਹੈ, ਇਹ ਪੰਜਾਬ ਵਿਰੋਧੀ ਬੰਦਾ ਹੈ। ਤੁਸੀਂ ਕਹਿ ਰਹੇ ਹੋ ਕਿ ਸਿੱਖ ਨਹੀਂ, ਕਿਸਾਨ ਨਹੀਂ, ਪਰ ਮੁੱਖ ਮੰਤਰੀ ਸਾਹਿਬ ਤਾਂ ਇਹ ਕਹਿੰਦੇ ਕਿ ਅਸੀਂ
ਰਾਤ ਨੂੰ 2-2 ਵਜੇ ਤੱਕ ਮੀਟਿੰਗਾਂ ਕਰਵਾਉਂਦੇ ਰਹੇ ਆ ਕਿਸਾਨਾਂ ਦੀਆਂ। ਅੱਜ ਤੱਕ ਕਿਹੜਾ ਮੁੱਖ ਮੰਤਰੀ ਜਿਹੜਾ ਰਾਤ ਨੂੰ 2-2 ਵਜੇ ਤੱਕ ਉੱਠਦਾ ਰਿਹਾ? ਹਾਲਾਂਕਿ ਅਸੀਂ ਤੁਹਾਨੂੰ ਦੇਖਦੇ ਰਹੇ ਹਾਂ, ਤੁਸੀਂ ਚੱਲਦੇ ਫਿਰਦੇ ਰਹੇ ਹੋਗੇ। ਉਹ ਕਹਿੰਦਾ ਜੀ ਮੈਂ ਵਕੀਲ ਬਣਿਆ, ਇਹੀ ਕਹਿੰਦਾ ਕਿਸਾਨਾਂ ਦਾ। ਇਹੋ ਜਿਹੇ ਮਾੜੇ ਵਕੀਲ ਤੇ ਕਿਆ ਕਰਾਉਣਾ ਹੈ ਜਿਹੜਾ ਸਾਰੇ ਕੇਸ ਹਾਰ ਜਾਵੇ? ਉਹ ਇਹੋ ਜਿਹੇ ਵਕੀਲ ਨੂੰ ਕਰਨਾ ਚਾਹੀਦਾ। ਅਜਿਹੇ ਮੀਡੀਏਟਰ, ਇਹੋ ਜਿਹੇ ਲੀਡਰ ਤੋਂ ਕਿਆ ਕਰਾਉਣਾ ਜਿਹੜਾ ਆਪਣੇ ਬੰਦਿਆਂ ਪਰ ਤਾਂ ਚਲਵਾਵੇ ਗੋਲੀਆਂ, ਉਹਨਾਂ ਨੂੰ ਕਰੇ ਫੱਟੜ, ਉਹਨਾਂ ਪਰ ਅਥਰੂ ਗੈਸ ਚੱਲੇ ਤੇ ਦੂਜਿਆਂ ਤੇ ਕੋਈ ਕਾਰਵਾਈ ਨਾ ਬਾਈ ਨਾ ਕਰੇ। ਜਿਹੜਾ ਜਲੰਧਰ ਸੀਟ ਆ, ਇਸ ਨੂੰ ਕਾਫੀ ਹੌਟ ਸੀਟ ਮੰਨਿਆ ਗਿਆ। ਜਦੋਂ ਬਾਈ ਇਲੈਕਸ਼ਨ ਹੋਈ ਉਦੋਂ ਚੌਧਰੀ ਪਰਿਵਾਰ ਤੁਹਾਡੇ ਨਾਲ ਹਿੱਕ ਠੋਕ ਕੇ ਖੜਾ ਸੀ। ਚੌਧਰੀ ਪਰਿਵਾਰ ਨੂੰ ਟਿਕਟ ਦਿੱਤੀ ਗਈ। ਇਸ ਵਾਰ ਜਿਹੜਾ ਕਿ ਉਹ ਵੀ ਬਦਲ ਚੁੱਕੇ ਨੇ। ਇਹ ਚੌਧਰੀ ਪਰਿਵਾਰ ਦੇ ਨਾਲ ਮੈਂ ਖੜਾ ਸੀ ਹਿੱਕ ਠੋਕ ਕੇ ਜਦੋਂ ਉਹਨਾਂ ਨੂੰ ਟਿਕਟ ਮਿਲੀ। ਮੌਕੇ ਦੀ ਸਰਕਾਰ ਨੂੰ ਕਿਵੇਂ ਦੇਖਦੇ ਹੋ? ਜਿਹੜੇ ਵੱਡੇ ਵੱਡੇ ਵਾਅਦੇ ਗਰੰਟੀਆਂ ਦੇ ਕੇ ਸਰਕਾਰ ਆਈ, ਉਹ ਗਰੰਟੀਆਂ ਦੇ ਵਿੱਚੋਂ ਕਿੰਨੀਆਂ ਗਰੰਟੀਆਂ ਪੂਰੀਆਂ ਹੋਈਆਂ? ਕਿਉਂਕਿ ਤੁਸੀਂ ਇੱਕ ਚੋਣ ਕੰਪੇਨ ਕਰ ਰਹੇ ਹੋ, ਲੋਕਾਂ ਦੇ ਵਿੱਚ ਵਿਚਰਦੇ ਹੋ। 26 ਜਨਵਰੀ ਦਾ ਤੇ 15 ਅਗਸਤ ਦਾ ਇੱਕ ਐਸਾ ਦਿਨ ਹੁੰਦਾ ਸੰਵਿਧਾਨ ਦਾ ਜਦੋਂ ਮੁੱਖ ਮੰਤਰੀ ਸਟੇਜ ਤੇ ਖੜ ਕੇ ਆਪਣੀਆਂ ਸਰਕਾਰ ਦੀਆਂ ਉਪਲਬਧੀਆਂ ਗਿਣਾਉਂਦਾ ਹੈ। ਪਰ ਮੁੱਖ ਮੰਤਰੀ ਕੋਲ ਕੋਈ ਸਰਕਾਰ ਦੀ ਉਪਲਬਧੀ ਗਿਣਾਉਣ ਨੂੰ ਹੈ ਹੀ ਨਹੀਂ ਸੀ। ਉਹ ਆਪਣੀ ਉਪਲਬਧੀ ਗਿਣਾਉਣ ਲੱਗ ਗਿਆ। ਕਹਿੰਦਾ ਜੀ ਮੇਰੇ ਖੁਸ਼ੀ ਆਉਣ ਵਾਲੀ ਹੈ। ਉਹ ਯਾਰ ਤੂੰ ਸਰਕਾਰ ਦੀ ਗੱਲ ਕਰ। ਥੋੜੇ ਦਿਨਾਂ ਬਾਅਦ ਉਹਦੇ ਬੱਚਾ ਹੋਇਆ ਤਾਂ ਮੈਨੂੰ ਪੱਤਰਕਾਰ ਕਹਿੰਦੇ ਬਈ ਜੀ ਉਹਨਾਂ ਦੇ ਬੱਚਾ ਹੋਇਆ, ਤੁਹਾਡਾ ਕਿਆ ਕਹਿਣਾ? ਮੈਂ ਕਿਹਾ ਜੀ ਉਹਨਾਂ ਨੇ ਐਲਾਨ ਕੀਤਾ ਸੀ ਕਿ ਬੱਚਾ ਹੋਣਾ ਹੈ ਤੇ ਅੱਜ ਬੱਚਾ ਹੋਇਆ। ਮੈਂ ਉਹਨਾਂ ਨੂੰ ਵਧਾਈ ਦਿੰਦਾ, ਪਰ 2 ਸਾਲ ਤੋਂ ਪਹਿਲੇ ਹੀ ਐਲਾਨ ਹੈ ਜਿਹੜਾ ਉਹਨਾਂ ਦਾ ਪੂਰਾ ਹੋਇਆ, ਹੋਰ ਤਾਂ ਕੁਝ ਕੀਤਾ ਨਹੀਂ। ਕਿ ਤੁਸੀਂ ਕਹਿੰਦੇ ਹੋ ਕਿ ਆਮ ਆਦਮੀ ਨੇ ਕੀ ਕੀਤਾ? ਇਹਨਾਂ ਨੇ 2 ਸਾਲ ਦੇ ਵਿੱਚ ਨੁਕਸਾਨ ਕੀਤਾ ਪੰਜਾਬ ਦਾ। 80,000 ਕਰੋੜ ਕਰਜ਼ਾ ਲੈ ਲਿਆ, 1 ਰੁਪਈਆ ਥੱਲੇ ਕਿਤੇ ਲੱਗਿਆ ਵਾ ਨਹੀਂ ਲੱਗਦਾ। ਇਸ ਕਰਕੇ ਇਹਨਾਂ ਨੇ ਸਾਡੇ ਪੈਸੇ ਜਹਾਜ਼ਾਂ ਦੇ ਧੂਏ 'ਚ ਰੋਲਤੇ। ਇਹਨਾਂ ਨੇ ਆਮ ਆਦਮੀ ਪਾਰਟੀ ਦੀ ਮਸ਼ਹੂਰੀਆਂ ਕਰਨ ਵਾਸਤੇ ਸਾਡਾ ਪੈਸਾ ਖਤਮ ਕਰਤਾ। ਇਹ ਲੋਕ ਕਿਸੇ ਤਰ੍ਹਾਂ ਵੀ ਪੰਜਾਬ ਦੇ ਪ੍ਰਸ਼ਾਸਕ ਰਾਜੇ ਜਾਂ ਮੁੱਖ ਮੰਤਰੀ ਰਹਿਣ ਦੇ ਕਾਬਿਲ ਨਹੀਂ ਹੈ। ਜਿਹੜੇ ਕਹਿੰਦੇ ਸੀ ਖੜਾਂਗੇ ਨਾ ਤੇਰੇ ਛੱਡ ਕੇ ਮੈਦਾਨ ਭੱਜ ਗਏ, ਤੁਸੀਂ ਵੀ ਪਿਛਲੀ ਇੰਟਰਵਿਊ ਦੇ ਵਿੱਚ ਇੱਕ ਜ਼ਿਕਰ ਕੀਤਾ। ਉਹ ਕਿਹੜੇ ਬੰਦੇ ਸੀ ਜਿਹੜੇ ਮੈਦਾਨ ਛੱਡ ਕੇ ਭੱਜ ਗਏ? ਮੌਸਮ ਵਾਂਗੂ ਬਦਲ ਗਏ, ਅਸੀਂ ਰੁੱਖਾਂ ਵਾਂਗੂ ਖੜੇ ਰਹੇ। ਲੋਕ ਉਸੇ ਤਰ੍ਹਾਂ ਖੜੇ ਆ ਰੁੱਖਾਂ ਵਾਂਗੂ। ਲੋਕ ਪਾਰਟੀ ਦੀ ਮਦਦ ਕਰ ਰਹੇ ਆ। ਜਿਵੇਂ ਪੰਜਾਬ ਦੇ ਮੌਸਮ ਬਦਲ ਰਹੇ ਨੇ, ਉਵੇਂ ਜ਼ਿਕਰੀ ਸਿਆਸਤਦਾਨ ਵੀ ਬਦਲ ਰਹੇ ਨੇ। ਤੁਹਾਡੇ ਅਜ਼ੀਜ਼ ਰਹੇ ਦਲਵੀਰ ਸਿੰਘ ਗੋਲਡੀ, ਉਹ ਵੀ ਆਮ ਆਦਮੀ ਪਾਰਟੀ ਚਲੇ ਗਏ। ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਦੇ ਵੱਲੋਂ ਕੱਲ ਇੱਕ ਕੰਪੇਨ ਕਰੀ ਜਾ ਰਹੀ ਸੀ, ਕਹਿ ਰਹੇ ਸੀ ਕਿ ਦੂਜੀਆਂ ਪਾਰਟੀਆਂ ਨੂੰ ਲੀਡਰ ਹੀ ਨਹੀਂ ਮਿਲ ਰਹੇ, ਉਹ ਸਾਡੇ ਤੋਂ ਮੰਗ ਰਹੇ ਨੇ ਲੀਡਰ। ਕਹਿੰਦੇ ਛੱਜ ਤਾਂ ਬੋਲੇ, ਛਾਨਣੇ ਵੀ ਬੋਲੇ। ਤੁਸੀਂ ਦੱਸੋ, ਇੱਥੇ ਬਾਈ ਇਲੈਕਸ਼ਨ ਆਈ, ਇਹਨਾਂ ਨੂੰ ਬੰਦਾ ਨਹੀਂ ਮਿਲਿਆ, ਇਹਨਾਂ ਨੇ ਕਾਂਗਰਸ ਚੋਂ ਰਿੰਕੂ ਲਿਆ। ਉਸ ਤੋਂ ਬਾਅਦ ਹੁਣ ਫੇਰ ਰਿੰਕੂ ਇਹਨਾਂ ਨੂੰ ਛੱਡ ਕੇ ਚਲੇ ਗਿਆ, ਫੇਰ ਬੰਦਾ ਨਹੀਂ ਮਿਲਿਆ, ਇਹਨਾਂ ਨੇ ਅਕਾਲੀਆਂ ਚੋਂ ਰਿੰਕੂ ਲਿਆ। ਮੈਂ ਪਹਿਲਾਂ ਕਿਹਾ ਸੀ ਸ਼ਰਾਬੀ ਨੂੰ ਤਾਂ ਕੋਈ ਨਿਆਣਾ ਨਹੀਂ ਫੜਾਉਂਦਾ, ਆਪਾਂ ਪੰਜਾਬ ਸਾਂਭੀ ਜਾਂਦੇ ਹਾਂ। ਤੇ ਅੱਜ ਪੰਜਾਬ ਦਾ ਇੰਨਾ ਬੜਾ ਨੁਕਸਾਨ ਹੋ ਗਿਆ। ਪਿਛਲੇ 2 ਸਾਲ ਕਾਲੇ ਅੱਖਰਾਂ 'ਚ ਲਿਖਣ ਵਾਲੇ ਸਾਲ ਬਣ ਗਏ ਆ। ਤੇ ਜੇ ਇਹ ਹੋਰ ਥੋੜੀ ਦੇਰ ਰਹਿ ਗਏ ਤਾਂ ਇਹ ਪੰਜਾਬ ਨੂੰ ਬਿਲਕੁਲ ਮਲੀਆ ਮੀਟ ਕਰ ਦੇਣਗੇ। ਇਹਨਾਂ ਨੇ ਲੋਕਾਂ ਨੂੰ ਬੜਾ ਭਾਰੀ ਧੋਖਾ ਦਿੱਤਾ ਹੈ। ਕਿਸਾਨੀ ਨੂੰ ਇਹ ਕਹਿੰਦਾ ਜੀ ਮੈਂ ਕਿਸਾਨ ਦਾ ਪੁੱਤ, ਤੁਸੀਂ ਮੈਨੂੰ ਜਿਤਾਓ। ਜਿੰਨਾ ਕਿਸਾਨੀ ਦਾ ਨੁਕਸਾਨ ਭਗਵੰਤ ਮਾਨ ਨੇ ਕੀਤਾ ਕਦੇ ਕਿਸੇ ਨੇ ਨਹੀਂ ਕੀਤਾ। ਤੇ ਇਸ ਬੰਦੇ ਨੇ ਕਿਹਾ ਸੀ ਮੈਂ ਮੁਰਗੀਆਂ ਦੇ ਵੀ ਦੇਵਾਂਗਾ, ਆਂਡਿਆਂ ਦੇ ਵੀ ਦੇਵਾਂਗਾ। 5 ਰੁਪਏ ਕਿਸੇ ਦੇ ਹੱਥ ਦੇ ਮੁਆਵਜ਼ਾ ਨਹੀਂ ਰੱਖਿਆ। ਮੁਆਵਜ਼ਾ 17,000 ਤੋਂ ਘਟਾ ਕੇ 6700 ਕਰਤਾ। ਸਿੱਖੀ ਦੇ ਖਿਲਾਫ ਇਹ ਕਹਿੰਦਾ ਸੀ ਮੈਂ ਸਿੱਖ ਹਾਂ। ਇਹਨੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਗ੍ਰੰਥੀ ਦੱਸਿਆ। ਸਿੱਖਾਂ ਦੇ ਕਾਨੂੰਨ ਨੂੰ ਇਹਨੇ ਅਮੈਂਡ ਕੀਤਾ। ਅਜਿਹੇ ਬੰਦੇ ਨੂੰ ਕਿਆ ਰਗੜ ਕੇ ਫੋੜੇ ਪਰ ਲਾਣਾ? ਕਿੱਧਰ ਦਾ ਇਹ ਸਿੱਖ ਹੈ? ਸਿਰ ਤੇ ਤਾਜ ਵੇਖਣ ਨੂੰ ਜਵਾਨਾ ਰੁਕ ਗਿਆ ਏ, ਫਿਰ ਉਹੀ ਪਰਵਾਜ਼ ਵੇਖਣ ਨੂੰ। ਤਾਂ ਵਾਕਈ ਜਿਹੜਾ ਕਿ ਜਵਾਨਾ ਇੱਕ ਸਮੇਂ ਦੇ ਲਈ ਰੁਕ ਗਿਆ ਸੀ ਕਿ ਸਰਦਾਰ ਚਰਨਜੀਤ ਸਿੰਘ ਚੰਨੀ ਜਿਹੜੇ ਕਿ ਸਾਬਕਾ ਮੁੱਖ ਮੰਤਰੀ ਨੇ, ਫਿਰ ਕਦੋਂ ਲੋਕਾਂ ਦੇ ਵਿੱਚ ਵਿਚਰਨਗੇ, ਕਦੋਂ ਜਿਹੜਾ ਕਿ ਸਾਡੇ ਮੁੱਦਿਆਂ ਦੀ ਗੱਲ ਕਰਨਗੇ। ਤਾਂ ਸਾਡੇ ਨਾਲ ਅੱਜ ਸਾਬਕਾ ਸੀਐਮ ਮੌਜੂਦ ਨੇ। ਚੰਨੀ ਸਾਹਿਬ ਬਹੁਤ ਸਵਾਗਤ ਆ। ਵਾਹਿਗੁਰੂ ਜੀ ਕਾ ਖਾਲਸਾ। ਧੰਨਵਾਦ। ਜਿਵੇਂ ਮੈਂ ਸ਼ੁਰੂਆਤ ਦੇ ਵਿੱਚ ਕਿਹਾ ਕਿ ਕਲੇਜੇ ਤੀਰ ਵੇਖਣ ਨੂੰ, ਸਿਰ ਤੇ ਤਾਜ ਵੇਖਣ ਨੂੰ ਜਵਾਨਾ ਰੁਕ ਗਿਆ ਏ, ਫਿਰ ਉਹੀ ਪਰਵਾਜ਼ ਵੇਖਣ ਨੂੰ। ਵਾਕਈ ਜਵਾਨਾ ਰੁਕ ਗਿਆ ਸੀ ਇੱਕ ਸਮੇਂ ਦੇ ਲਈ। ਪਰਮਾਤਮਾ ਦੀ ਮੌਜ ਹੁੰਦੀ ਹੈ, ਉਹ ਜਿੱਥੇ ਰੱਖਦਾ ਉੱਥੇ ਬੰਦੇ ਨੂੰ ਰਹਿਣਾ ਚਾਹੀਦਾ। ਤਾਂ ਇੱਕ ਵਾਰ ਜ਼ਰੂਰ ਹਾਰ ਦੇ ਕਾਰਨ ਔਰ ਕੰਮ ਨਹੀਂ ਸੀ ਲੋਕਾਂ ਵਾਸਤੇ, ਲੇਕਿਨ ਮੈਂ ਫਿਰ ਵੀ ਲੋਕਾਂ 'ਚ ਵਿਚਰਦਾ ਰਿਹਾ।
ਤੇ ਅੱਜ ਫੇਰ ਮੌਕਾ ਲੋਕ ਔਰ ਪ੍ਰਮਾਤਮਾ ਵੱਲੋਂ ਦਿੱਤਾ ਜਾ ਰਿਹਾ ਹੈ ਤੇ ਇਲੈਕਸ਼ਨ ਦਾ ਟਿਕਟ ਮਿਲਿਆ। ਜਲੰਧਰ ਵਿੱਚ ਆਇਆ, ਵੱਡਾ ਉਤਸ਼ਾਹ ਜਿਹੜਾ ਹੈ ਲੋਕਾਂ ਦਾ ਦੇਖਣ ਨੂੰ ਮਿਲ ਰਿਹਾ ਇੱਥੇ ਤੇ ਲੋਕ ਆਪ ਉਮੜ ਕੇ ਮੀਟਿੰਗਾਂ ਕਰਾ ਰਹੇ। ਮੇਰੀ ਇਲੈਕਸ਼ਨ ਲੋਕ ਹੀ ਚਲਾ ਰਹੇ ਆ, ਮੈਂ ਨਹੀਂ ਚਲਾ ਰਿਹਾ ਤੇ ਵੱਡੇ ਪੱਧਰ ਤੇ ਮੈਨੂੰ ਰੁਝਾਨ ਦਿਖ ਰਿਹਾ। ਚੰਨੀ ਸਾਹਿਬ, ਜਿਹੜਾ ਜਲੰਧਰ ਸੀਟ ਆ ਇਸ ਨੂੰ ਕਾਫੀ ਹੌਟ ਸੀਟ ਮੰਨਿਆ ਗਿਆ। ਜਦੋਂ ਬਾਈ ਇਲੈਕਸ਼ਨ ਹੋਈ ਉਦੋਂ ਚੌਧਰੀ ਪਰਿਵਾਰ ਤੁਹਾਡੇ ਨਾਲ ਹਿੱਕ ਠੋਕ ਕੇ ਖੜਾ ਸੀ, ਚੌਧਰੀ ਪਰਿਵਾਰ ਨੂੰ ਟਿਕਟ ਦਿੱਤੀ ਗਈ। ਇਸ ਵਾਰ ਜਿਹੜਾ ਕਿ ਉਹ ਵੀ ਬਦਲ ਚੁੱਕੇ ਨੇ। ਨਹੀਂ, ਚੌਧਰੀ ਪਰਿਵਾਰ ਦੇ ਨਾਲ ਮੈਂ ਖੜਾ ਸੀ ਇੱਕ ਠੋਕ ਕੇ। ਜਦੋਂ ਉਹਨਾਂ ਨੂੰ ਟਿਕਟ ਮਿਲੀ ਤਾਂ ਉਹਨਾਂ ਨੇ ਮੈਨੂੰ ਕਿਹਾ ਸੀ ਕਿ ਅਸੀਂ ਤੁਹਾਡੇ ਘਰ ਆਉਣਾ ਹੈ ਤੁਹਾਨੂੰ ਕਹਿਣ ਵਾਸਤੇ। ਮੈਂ ਕਿਹਾ ਵੀ ਤੁਹਾਨੂੰ ਆਉਣ ਦੀ ਕੀ ਲੋੜ ਹੈ, ਤੁਹਾਨੂੰ ਪਾਰਟੀ ਨੇ ਟਿਕਟ ਦੇ ਦਿੱਤੀ, ਮੈਂ ਆ ਰਿਹਾ। ਤੇ ਮੈਂ ਇੱਥੇ ਆ ਕੇ ਉਹਨਾਂ ਦੀ ਪੂਰੀ ਮਦਦ ਕੀਤੀ। ਲੇਕਿਨ ਉਹ ਕਿਸੇ ਮੈਨੂੰ ਇਹ ਲੱਗਦਾ ਕਿ ਉਹ ਸਿਰਫ ਇੰਨਾ ਹੀ ਚਾਹੁੰਦੇ ਕਿ ਉਹਨਾਂ ਦੇ ਪਰਿਵਾਰ ਵਿੱਚ ਹੀ ਸਭ ਕੁਝ ਰਹੇ। ਉਹਨਾਂ ਦੇ ਪਰਿਵਾਰ 'ਚ ਇੱਕ MLA ਹੈਗਾ ਤੇ MP ਵੀ ਪਹਿਲਾਂ ਰਿਹਾ ਤੇ ਹੁਣ ਮਾਤਾ ਜੀ ਬਜ਼ੁਰਗ ਵੀ ਹੋ ਗਏ ਹੈ। ਸੋ ਜ਼ਰੂਰੀ ਨਹੀਂ ਸੀ ਕਿ ਉਹਨਾਂ ਨੂੰ ਟਿਕਟ ਮਿਲਦਾ। ਉਹਨਾਂ ਨੂੰ ਇਹ ਰੀਕਨਸਾਈਲ ਕਰਨਾ ਚਾਹੀਦਾ ਸੀ ਤੇ ਅੱਗੇ ਵਧਣਾ ਚਾਹੀਦਾ ਸੀ। ਚੰਨੀ ਸਾਹਿਬ, ਮੌਕੇ ਦੀ ਸਰਕਾਰ ਨੂੰ ਕਿਵੇਂ ਦੇਖਦੇ ਹੋ? ਜਿਹੜੇ ਵੱਡੇ ਵੱਡੇ ਵਾਅਦੇ ਗਰੰਟੀਆਂ ਦੇ ਕੇ ਸਰਕਾਰ ਆਈ, ਉਹ ਗਰੰਟੀਆਂ ਦੇ ਵਿੱਚੋਂ ਕਿੰਨੀਆਂ ਗਰੰਟੀਆਂ ਪੂਰੀਆਂ ਹੋਈਆਂ? ਕਿਉਂਕਿ ਤੁਸੀਂ ਇੱਕ ਚੋਣ ਕੈਂਪੇਨ ਕਰ ਰਹੇ ਹੋ, ਲੋਕਾਂ ਦੇ ਵਿੱਚ ਵਿਚਰਦੇ ਹੋ। ਪਿਛਲੀ 26 ਜਨਵਰੀ ਨੂੰ ਮੈਂ ਦੇਖਿਆ ਸੀ ਕਿ 26 ਜਨਵਰੀ ਦਾ ਤੇ 15 ਅਗਸਤ ਦਾ ਇੱਕ ਐਸਾ ਦਿਨ ਹੁੰਦਾ ਸੰਵਿਧਾਨ ਦਾ ਜਦੋਂ ਮੁੱਖ ਮੰਤਰੀ ਸਟੇਜ ਤੇ ਖੜ ਕੇ ਆਪਣੀਆਂ ਸਰਕਾਰ ਦੀਆਂ ਉਪਲਬਧੀਆਂ ਗਿਣਾਉਂਦਾ ਹੈ। ਪਰ ਮੁੱਖ ਮੰਤਰੀ ਕੋਲ ਕੋਈ ਸਰਕਾਰ ਦੀ ਉਪਲਬਧੀ ਗਿਣਾਉਣ ਨੂੰ ਹੈ ਹੀ ਨਹੀਂ ਸੀ। ਉਹ ਆਪਣੀ ਉਪਲਬਧੀ ਗਿਣਾਉਣ ਲੱਗ ਗਿਆ। ਕਹਿੰਦਾ ਜੀ ਮੇਰੇ ਖੁਸ਼ੀ ਆਉਣ ਵਾਲੀ ਹੈ। ਉਹ ਯਾਰ ਤੂੰ ਸਰਕਾਰ ਦੀ ਗੱਲ ਕਰ। ਥੋੜ੍ਹੇ ਦਿਨਾਂ ਬਾਅਦ ਉਹਦੇ ਬੱਚਾ ਹੋਇਆ ਤਾਂ ਮੈਨੂੰ ਪੱਤਰਕਾਰ ਕਹਿੰਦੇ ਬਈ ਜੀ ਉਹਨਾਂ ਦੇ ਬੱਚਾ ਹੋਇਆ, ਤੁਹਾਡਾ ਕਿਆ ਕਹਿਣਾ? ਮੈਂ ਕਿਹਾ ਜੀ ਉਹਨਾਂ ਨੇ ਐਲਾਨ ਕੀਤਾ ਸੀ ਕਿ ਬੱਚਾ ਹੋਣਾ ਤੇ ਅੱਜ ਬੱਚਾ ਹੋਇਆ, ਮੈਂ ਉਹਨਾਂ ਨੂੰ ਵਧਾਈ ਦਿੰਦਾ। ਪਰ 2 ਸਾਲ 'ਚ ਪਹਿਲੇ ਹੀ ਐਲਾਨ ਹੈ ਜਿਹੜਾ ਉਹਨਾਂ ਦਾ ਪੂਰਾ ਹੋਇਆ, ਹੋਰ ਤਾਂ ਕੁਝ ਕੀਤਾ ਨਹੀਂ। ਤੁਸੀਂ ਤਾਂ ਮੈਨੂੰ ਦੱਸੋ, ਕਿਸੇ ਪੰਚਾਇਤ ਦੇ ਹੱਥ ਤੇ 5 ਰੁਪਏ ਨਹੀਂ ਰੱਖੇ, ਕਿਸੇ ਕਾਰਪੋਰੇਸ਼ਨ ਨੂੰ ਪੈਸੇ ਨਹੀਂ ਦਿੱਤੇ। ਔਰ ਬਾਹਰ ਕਿਸ ਤਰ੍ਹਾਂ ਕੂੜਾ ਪਿਆ ਜਲੰਧਰ ਦੇ ਵਿੱਚ। ਨਸ਼ਿਆਂ ਦੀ ਇੰਨੀ ਭਰਮਾਰ ਹੋ ਗਈ ਹੈ। ਇਹ ਕਹਿੰਦੇ ਸੀ ਅਸੀਂ ਇਨਕਲਾਬੀ ਹੈ, ਨਸ਼ਾ ਖਤਮ ਕਰ ਦਾਂਗੇ। ਇੱਥੇ ਜਲੰਧਰ ਦੇ ਵਿੱਚ ਸਭ ਤੋਂ ਬੜਾ ਇਸ਼ੂ ਹੀ ਨਸ਼ਿਆਂ ਦਾ ਹੈ। ਮਾਵਾਂ ਭੈਣਾਂ ਬੱਚੇ ਨੌਜਵਾਨ ਮੁੰਡੇ ਮੇਰੇ ਸਾਹਮਣੇ ਖੜੇ ਹੋ ਜਾਂਦੇ ਜੀ ਸਾਡਾ ਨਸ਼ਾ ਖਤਮ ਕਰੋ। ਇਸ ਤਰੀਕੇ ਦੇ ਨਾਲ ਇੱਥੇ ਇਹਨਾਂ ਦੇ ਆਪਣੇ ਲੀਡਰ ਨਸ਼ਾ ਵੇਚ ਬਕਵਾ ਰਹੇ ਹੈ, ਜਿਹਦੇ ਕਰਕੇ ਇੱਥੇ ਅਰਾਜਕਤਾ ਫੈਲੀ ਹੋਈ ਹੈ। ਲੁੱਟਾਂ ਖੋਹਾਂ ਹੋ ਰਹੀਆਂ ਇੱਥੇ, ਦੜਾ ਸੱਟਾ ਚੱਲਦਾ ਇੱਥੇ, ਲਾਟਰੀ ਦਾ ਸਿਸਟਮ ਚੱਲਦਾ। ਜਿੰਨੀਆਂ ਕੁਰੀਤੀਆਂ ਸਮਾਜ ਦੇ ਵਿੱਚ ਹੋ ਸਕਦੀਆਂ ਉਸ ਤੋਂ ਵੀ ਜ਼ਿਆਦਾ ਇੱਥੇ ਜਲੰਧਰ ਦੇ ਵਿੱਚ ਇਹਨਾਂ ਦੇ ਆਪਣੇ ਲੀਡਰਾਂ ਵੱਲੋਂ ਫੈਲਾਈਆਂ ਜਾ ਰਹੀਆਂ, ਜਿਹਦੇ ਨਾਲ ਲੋਕ ਬੜੇ ਤੰਗ ਹੈ। ਤੇ ਇਸ ਕਰਕੇ ਕਿ ਤੁਸੀਂ ਕਹਿੰਦੇ ਹੋ ਕਿ ਆਮ ਆਦਮੀ ਨੇ ਕੀ ਕੀਤਾ, ਇਹਨਾਂ ਨੇ 2 ਸਾਲ ਦੇ ਵਿੱਚ ਨੁਕਸਾਨ ਕੀਤਾ ਪੰਜਾਬ ਦਾ। 80,000 ਕਰੋੜ ਕਰਜ਼ਾ ਲੈ ਲਿਆ, 1 ਰੁਪਈਆ ਥੱਲੇ ਕਿਤੇ ਲੱਗਿਆ ਵਾ ਨਹੀਂ ਲੱਗਦਾ। ਇਸ ਕਰਕੇ ਇਹਨਾਂ ਨੇ ਸਾਡੇ ਪੈਸੇ ਜਹਾਜ਼ਾਂ ਦੇ ਧੂਏ 'ਚ ਰੋਲਤੇ। ਇਹਨਾਂ ਨੇ ਆਮ ਆਦਮੀ ਪਾਰਟੀ ਦੀ ਮਸ਼ਹੂਰੀਆਂ ਕਰਨ ਵਾਸਤੇ ਸਾਡਾ ਪੈਸਾ ਖਤਮ ਕਰਤਾ। ਇਹ ਲੋਕ ਕਿਸੇ ਤਰ੍ਹਾਂ ਵੀ ਪੰਜਾਬ ਦੇ ਪ੍ਰਸ਼ਾਸਕ ਰਾਜੇ ਜਾਂ ਮੁੱਖ ਮੰਤਰੀ ਰਹਿਣ ਦੇ ਕਾਬਿਲ ਨਹੀਂ ਹੈ। ਜਿਹੜੇ ਕਹਿੰਦੇ ਸੀ ਖੜਾਂਗੇ ਨਾ ਤੇਰੇ ਛੱਡ ਕੇ ਮੈਦਾਨ ਭੱਜ ਗਏ, ਤੁਸੀਂ ਵੀ ਪਿਛਲੀ ਇੰਟਰਵਿਊ ਦੇ ਵਿੱਚ ਇੱਕ ਜ਼ਿਕਰ ਕੀਤਾ, ਤਾਂ ਕਿਹੜੇ ਬੰਦੇ ਸੀ ਜਿਹੜੇ ਮੈਦਾਨ ਛੱਡ ਕੇ ਭੱਜ ਗਏ? ਨਹੀਂ, ਉਹ ਤਾਂ ਕਿਸੇ ਨੇ ਇਹਦੇ ਬਾਰੇ ਪੁੱਛਿਆ ਸੀ, ਚੌਧਰੀ ਬਾਰੇ ਜਾਂ ਸਾਡੇ ਅਸਲ ਦੇ ਵਿੱਚ 2-3 ਲੀਡਰ ਜ਼ਰੂਰ ਗਏ ਹੈ, ਵਰਕਰ ਕੋਈ ਨਹੀਂ ਖੜਾ, ਲੋਕ ਉੱਥੇ ਹੀ ਖੜੇ ਹੈ। ਕਹਿੰਦਾ ਉਹ ਮੌਸਮ ਵਾਂਗੂ ਬਦਲ ਗਏ, ਅਸੀਂ ਰੁੱਖਾਂ ਵਾਂਗੂ ਖੜੇ ਰਹੇ। ਲੋਕ ਉਸੇ ਤਰ੍ਹਾਂ ਖੜੇ ਹੈ ਰੁੱਖਾਂ ਵਾਂਗੂ। ਲੋਕ ਪਾਰਟੀ ਦੀ ਮਦਦ ਕਰ ਰਹੇ ਹੈ। ਕਿਸੇ ਲੋਕਾਂ ਨੇ ਸਾਬਤ ਕਰਤਾ ਕਿ ਅਸੀਂ ਤੁਹਾਨੂੰ ਲੀਡਰ ਬਣਾਉਂਦੇ ਹੋ, ਤੁਸੀਂ ਸਾਨੂੰ ਵੋਟਰ ਨਹੀਂ ਬਣਾਉਂਦੇ। ਤੇ ਲੋਕ ਨੇ ਇਹ ਵੀ ਸਾਬਤ ਕਰਤਾ ਕਿ ਜੇ ਤੁਸੀਂ ਬਦਲੋਗੇ ਤਾਂ ਅਸੀਂ ਨਹੀਂ ਬਦਲਦੇ, ਅਸੀਂ ਆਪਣੀ ਪਾਰਟੀ ਔਰ ਸਮਾਜ ਔਰ ਲੋਕਾਂ ਦੀ ਬਿਹਤਰੀ ਵਾਸਤੇ ਖੜੇ ਆ। ਜਿਵੇਂ ਪੰਜਾਬ ਦੇ ਮੌਸਮ ਬਦਲ ਰਹੇ ਨੇ, ਉਵੇਂ ਜ਼ਿਕਰੀ ਸਿਆਸਤਦਾਨ ਵੀ ਬਦਲ ਰਹੇ ਨੇ। ਤੁਹਾਡੇ ਅਜ਼ੀਜ਼ ਰਹੇ ਦਲਵੀਰ ਸਿੰਘ ਗੋਲਡੀ, ਉਹ ਵੀ ਆਮ ਆਦਮੀ ਪਾਰਟੀ ਚਲੇ ਗਏ। ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਦੇ ਵੱਲੋਂ ਕੱਲ੍ਹ ਇੱਕ ਕੰਪੇਨ ਕਰੀ ਜਾ ਰਹੀ ਸੀ, ਕਹਿ ਰਹੇ ਸੀ ਕਿ ਦੂਜੀਆਂ ਪਾਰਟੀਆਂ ਨੂੰ ਲੀਡਰ ਹੀ ਨਹੀਂ ਮਿਲ ਰਹੇ, ਉਹ ਸਾਡੇ ਤੋਂ ਮੰਗ ਰਹੇ ਨੇ ਲੀਡਰ। ਭਗਵੰਤ ਮਾਨ ਕਹਿ ਰਿਹਾ ਸੀ ਇਹ ਕਹਿੰਦੇ ਛੱਜ ਤਾਂ ਬੋਲੇ, ਛਾਨਣੀ ਵੀ ਬੋਲੇ। ਤੁਸੀਂ ਦੱਸੋ, ਇੱਥੇ ਬਾਈ ਇਲੈਕਸ਼ਨ ਆਈ, ਇਹਨਾਂ ਨੂੰ ਬੰਦਾ ਨਹੀਂ ਮਿਲਿਆ, ਇਹਨਾਂ ਨੇ ਕਾਂਗਰਸ 'ਚੋਂ ਰਿੰਕੂ ਲਿਆ। ਉਸ ਤੋਂ ਬਾਅਦ ਹੁਣ ਫੇਰ ਰਿੰਕੂ ਇਹਨਾਂ ਨੂੰ ਛੱਡ ਕੇ ਚਲੇ ਗਿਆ, ਫੇਰ ਬੰਦਾ ਨਹੀਂ ਮਿਲਿਆ, ਇਹਨਾਂ ਨੇ ਅਕਾਲੀਆਂ 'ਚੋਂ ਢੀਨੂ ਲਿਆ। ਆ ਹੁਸ਼ਿਆਰਪੁਰ ਦੇ ਵਿੱਚ ਇਹ ਚੱਬੇਵਾਲ ਨੂੰ ਕਾਂਗਰਸ 'ਚੋਂ ਲਿਆ ਕੇ ਖੜਾ ਕੀਤਾ ਹੈ।
ਫਤਿਹਗੜ੍ਹ ਸਾਹਿਬ ਦੇ ਵਿੱਚ ਕਾਂਗਰਸ ਚੋਂ ਜੀਪੀ ਨੂੰ ਜਾ ਕੇ ਖੜਾ ਕੀਤਾ ਹੈ। ਮੈਂ ਪੁੱਛਣਾ ਚਾਹੁੰਦਾ ਹਾਂ ਕਿ ਬੰਦੇ ਤਾਂ ਤੁਹਾਨੂੰ ਨਹੀਂ ਮਿਲ ਰਹੇ, ਪਰ ਮੈਂ ਇਹ ਵੀ ਪੁੱਛਣਾ ਚਾਹੁੰਦਾ ਕਿ ਜਿਹੜੇ ਇਨਕਲਾਬ ਦੇ ਨਾਅਰੇ ਥੱਲੇ ਨੌਜਵਾਨ ਆਏ ਸੀ ਤੁਹਾਡੇ ਕੋਲ, ਜਿਨ੍ਹਾਂ ਨੇ ਆਪਣੇ ਘਰ ਦਾ ਦਾਅ 'ਤੇ ਲਾਤੇ, ਜਿਨ੍ਹਾਂ ਨੇ ਆਪਣੀ ਸਾਰਾ ਕੁਝ ਦਾਅ 'ਤੇ ਲਾ ਕੇ ਪਾਰਟੀ ਨੂੰ ਇਹ ਸਮਝ ਕੇ ਤਗੜਾ ਕੀਤਾ ਕਿ ਤੁਸੀਂ ਇਨਕਲਾਬੀ ਹੋ, ਉਹਨਾਂ ਨੂੰ ਕਿਉਂ ਨਹੀਂ ਟਿਕਟ? ਕਿਉਂ ਨੌਜਵਾਨਾਂ ਨੂੰ ਤੁਸੀਂ ਬਰਗਲਾ ਕੇ ਪਿੱਛੇ ਤਾਂ ਲਾਇਆ, ਲੇਕਿਨ ਟਿਕਟਾਂ ਨਹੀਂ? ਟਿਕਟਾਂ ਤੁਸੀਂ ਫੇਰ ਬਾਹਰ ਤੋਂ ਲਿਆ ਕੇ ਦਿੰਦੇ ਹੋ। ਤੁਸੀਂ ਪਹਿਲਾਂ ਕਹਿੰਦੇ ਸੀ ਅਸੀਂ ਤਾਂ ਫੜੀ ਵਾਲੇ ਨੂੰ ਵੀ ਐਮਐਲਏ ਮੰਤਰੀ ਬਣਾ ਦਿੰਦੇ, ਹੁਣ ਕਿਉਂ ਨਹੀਂ ਦਿੱਤੀ ਉਹਨਾਂ ਨੂੰ ਟਿਕਟਾਂ ਜਿਹੜੇ ਤੁਹਾਡੇ ਪਿੱਛੇ ਲੱਗੇ ਹੋਏ ਸੀ? ਇਹਨਾਂ ਦੀਆਂ ਇਹ ਕਹਿੰਦੇ ਸੀ ਅਸੀਂ ਕਿਸੇ ਨਾਲ ਅਲਾਇੰਸ ਨਹੀਂ ਕਰਦੇ, ਹੁਣ ਕਾਂਗਰਸ ਨਾਲ ਵੀ ਕੀਤਾ ਹੋਇਆ, ਇਹ ਇੰਡੀਆ ਅਲਾਇੰਸ ਵਿੱਚ ਵੀ ਹੈਗੇ। ਇਹ ਕਹਿੰਦੇ ਸੀ ਅਸੀਂ ਬਾਹਰੋਂ ਬੰਦਾ ਨਹੀਂ ਲਿਆਉਂਦੇ, ਇਹ ਕਹਿੰਦੇ ਸੀ ਅਸੀਂ ਵੀਆਈਪੀ ਕਲਚਰ ਖਤਮ ਕਰ ਦਾਂਗੇ, ਇਹ ਕਹਿੰਦੇ ਜੀ ਅਸੀਂ ਕਰਪਸ਼ਨ ਨਹੀਂ ਕਰਾਂਗੇ। ਇੱਥੇ ਦੁਨੀਆ ਭਰ ਦੀ ਕਰਪਸ਼ਨ ਹੋ ਰਹੀ, ਦੁਨੀਆ ਭਰ ਦੇ ਨਸ਼ੇ ਵਿਕ ਰਹੇ। ਕਿਹੜੀ ਆਈਡੀਓਲੋਜੀ ਪਰ ਭਗਵੰਤ ਮਾਨ ਖੜਾ ਹੈ? ਕਰ ਕਿਆ ਰਿਹਾ ਹੈ? ਮੈਂ ਪਹਿਲਾਂ ਕਿਹਾ ਸੀ ਸ਼ਰਾਬੀ ਨੂੰ ਤਾਂ ਕੋਈ ਨਿਆਣਾ ਨਹੀਂ ਫੜਾਉਂਦਾ, ਆਪਾਂ ਪੰਜਾਬ ਸਾਂਭੀ ਜਾਂਦੇ ਹਾਂ। ਤੇ ਅੱਜ ਪੰਜਾਬ ਦਾ ਇੰਨਾ ਬੜਾ ਨੁਕਸਾਨ ਹੋ ਗਿਆ, ਪਿਛਲੇ 2 ਸਾਲ ਕਾਲੇ ਅੱਖਰਾਂ 'ਚ ਲਿਖਣ ਵਾਲੇ ਸਾਲ ਬਣ ਗਏ ਆ। ਤੇ ਜੇ ਇਹ ਹੋਰ ਥੋੜੀ ਦੇਰ ਰਹਿ ਗਏ ਤਾਂ ਇਹ ਪੰਜਾਬ ਨੂੰ ਬਿਲਕੁਲ ਮਲੀਆ ਮੇਟ ਕਰ ਦੇਣਗੇ। ਮੈਂ ਇਹ ਦੱਸ ਰਿਹਾ ਤੁਹਾਨੂੰ ਕਿ ਆਹ 4 ਤਰੀਕ ਲੰਘਣੀ ਹੈ ਜੀ, 2 ਮਹੀਨੇ ਦੇ ਵਿੱਚ ਇਹ ਜਿਹੜੀ ਸਰਕਾਰ ਹੈ ਚਲਦੀ ਹੋ ਜਾਣੀ ਹੈ, ਗਿਰ ਜਾਣੀ ਹੈ। ਪੰਜਾਬ ਦੇ ਪੁੱਤਾਂ ਦੇ ਉੱਪਰ ਐਨਐਸਏ ਲੱਗ ਗਈ, ਪੰਜਾਬ ਦੇ ਪੁੱਤਾਂ ਨੂੰ ਡਿਬਰੂਗੜ੍ਹ ਦੇ ਵਿੱਚ ਭੇਜ ਦਿੱਤਾ ਗਿਆ, ਜੇਲ੍ਹਾਂ ਭਰ ਦਿੱਤੀਆਂ ਗਈਆਂ ਲਗਾਤਾਰ। ਮਾਹੌਲ ਫਿਰ ਉਹੀ 84 ਤੋਂ ਲੈ ਕੇ 95 ਤੱਕ ਦਾ ਜੋ ਦੌਰ ਪੰਜਾਬ ਨੇ ਦੇਖਿਆ ਉਹ ਸਾਹਮਣੇ ਹੂਬਹੂ ਖੜਾ ਕਰ ਦਿੱਤਾ। ਇਹ ਉਸ ਮਾਹੌਲ ਦੇ ਵਿੱਚੋਂ ਕਿਵੇਂ ਗੁਜ਼ਰੇ? ਪੰਜਾਬ ਦੇ ਲੋਕ ਸੱਚੀ ਮੁੱਚੀ ਇਹਨਾਂ ਨੂੰ ਸੱਚੇ ਸਮਝ ਕੇ ਗੱਲਾਂ ਵਿੱਚ ਆ ਗਏ। ਇਹਨਾਂ ਨੇ ਲੋਕਾਂ ਨੂੰ ਬੜਾ ਭਾਰੀ ਧੋਖਾ ਦਿੱਤਾ ਹੈ। ਕਿਸਾਨੀ ਨੂੰ ਇਹ ਕਹਿੰਦਾ ਜੀ ਮੈਂ ਕਿਸਾਨ ਦਾ ਪੁੱਤ ਹੈ, ਤੁਸੀਂ ਮੈਨੂੰ ਜਿਤਾਓ। ਜਿੰਨਾ ਕਿਸਾਨੀ ਦਾ ਨੁਕਸਾਨ ਭਗਵੰਤ ਮਾਨ ਨੇ ਕੀਤਾ ਕਦੇ ਕਿਸੇ ਨੇ ਨਹੀਂ ਕੀਤਾ। 12,000 ਮੁਆਵਜ਼ਾ ਹੁੰਦਾ ਸੀ, ਮੈਂ 2-3 ਮਹੀਨੇ ਮੁੱਖ ਮੰਤਰੀ ਰਿਹਾ, 17,000 ਕਰਕੇ 17,000 ਦਾ ਜਿੰਨਾ ਨਰਮਾ ਮਾਲ ਵਿੱਚ ਖਰਾਬ ਹੋਇਆ ਸੀ ਸਭ ਨੂੰ ਮੁਆਵਜ਼ਾ 17,000 ਪਲੱਸ 10% ਉਹਨਾਂ ਦੇ ਚੋਗਿਆਂ ਨੂੰ ਲੇਬਰ ਨੂੰ ਵੀ ਦਿੱਤਾ। ਤੇ ਇਸ ਬੰਦੇ ਨੇ ਕਿਹਾ ਸੀ ਮੈਂ ਮੁਰਗੀਆਂ ਦੇ ਵੀ ਦੇਵਾਂਗਾ, ਆਂਡਿਆਂ ਦੇ ਵੀ ਦੇਵਾਂਗਾ। 5 ਰੁਪਏ ਕਿਸੇ ਦੇ ਹੱਥ ਤੇ ਮੁਆਵਜ਼ਾ ਨਹੀਂ ਰੱਖਿਆ। ਮੁਆਵਜ਼ਾ 17,000 ਤੋਂ ਘਟਾ ਕੇ 6700 ਕਰਤਾ। ਕਿਸਾਨਾਂ ਦੀ ਉਹ ਕਟਾਈ ਕੀਤੀ ਹੈ ਇਹਨੇ। ਹਰਿਆਣੇ 'ਚੋਂ ਆ ਕੇ ਇੱਧਰ ਗੋਲੀਆਂ ਚਲਾਈਆਂ, ਸਾਡੇ ਕਿਸਾਨ ਮਾਰਿਆ ਗਿਆ, ਸਾਡੇ ਉੱਥੇ ਨੌਜਵਾਨ ਔਰ ਕਿਸਾਨ ਫੱਟੜ ਹੋਏ, ਕਿਸੇ ਤੇ ਇਹਨੇ ਕੋਈ ਕਾਰਵਾਈ ਨਹੀਂ ਕੀਤੀ। ਸਿੱਖੀ ਦੇ ਖਿਲਾਫ ਇਹ ਕਹਿੰਦਾ ਸੀ ਮੈਂ ਸਿੱਖ ਹਾਂ। ਇਹਨੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਗ੍ਰੰਥੀ ਦੱਸਿਆ। ਇਹਨੇ SGPC ਦਾ ਐਕਟ ਅਮੈਂਡ ਕੀਤਾ ਜਿਹੜਾ ਅੱਜ ਤੱਕ ਨਾ ਕਾਂਗਰਸ ਕਰ ਸਕੀ, ਨਾ BJP ਕਰ ਸਕੀ, ਨਾ ਅੰਗਰੇਜ਼ ਕਰ ਸਕੇ। ਔਰ ਇਹ ਸੰਧੀ ਸੀ ਕਿ SGPC ਦਾ ਜਿਹੜਾ 1925 ਦਾ ਸਿੱਖ ਐਕਟ ਹੈ ਉਹਨੂੰ ਤੁਸੀਂ ਅਮੈਂਡ ਨਹੀਂ ਕਰ ਸਕਦੇ ਬਿਨਾਂ ਕੌਨਫੀਡੈਂਸ ਲਏ ਵੇ SGPC ਨੂੰ ਜਾਂ ਸਿੱਖ ਕੌਮ ਨੂੰ। ਇਸ ਨੇ ਲੋਕਾਂ ਦੇ ਨਾਲ ਗਰਦਾਰੀ ਕੀਤੀ, ਸਿੱਖਾਂ ਦੇ ਨਾਲ। ਸਿੱਖਾਂ ਦੇ ਕਾਨੂੰਨ ਨੂੰ ਇਹਨੇ ਅਮੈਂਡ ਕੀਤਾ। ਅਜਿਹੇ ਬੰਦੇ ਨੂੰ ਕਿਆ ਰਗੜ ਕੇ ਫੋੜੇ ਪਰ ਲਾਣਾ? ਕਿੱਧਰ ਦਾ ਇਹ ਸਿੱਖ ਹੈ, ਕਿੱਧਰ ਦਾ ਇਹ ਕਿਸਾਨ ਹੈ? ਇਹ ਦੁਸ਼ਮਣ ਹੈ ਇਹਨਾਂ ਜਮਾਤਾਂ ਦਾ। ਇਸ ਬੰਦੇ ਦਾ ਕਿਆ ਦੀਨ ਧਨ ਮੈਨੂੰ ਨਹੀਂ ਪਤਾ, ਲੇਕਿਨ ਇਹ ਸਿੱਖ ਨਹੀਂ ਹੈ, ਇਹ ਕਿਸਾਨ ਨਹੀਂ ਹੈ, ਇਹ ਪੰਜਾਬ ਵਿਰੋਧੀ ਬੰਦਾ ਹੈ। ਤੁਸੀਂ ਕਹਿ ਰਹੇ ਹੋ ਕਿ ਸਿੱਖ ਨਹੀਂ, ਕਿਸਾਨ ਨਹੀਂ, ਪਰ ਮੁੱਖ ਮੰਤਰੀ ਸਾਹਿਬ ਤਾਂ ਇਹ ਕਹਿੰਦੇ ਕਿ ਅਸੀਂ ਰਾਤ ਨੂੰ 2-2 ਵਜੇ ਤੱਕ ਮੀਟਿੰਗਾਂ ਕਰਵਾਉਂਦੇ ਰਹੇ ਹਾਂ ਕਿਸਾਨਾਂ ਦੀਆਂ। ਅੱਜ ਤੱਕ ਕਿਹੜਾ ਮੁੱਖ ਮੰਤਰੀ ਜਿਹੜਾ ਰਾਤ ਨੂੰ 2-2 ਵਜੇ ਤੱਕ ਉੱਠਦਾ ਰਿਹਾ? ਹਾਲਾਂਕਿ ਅਸੀਂ ਤੁਹਾਨੂੰ ਦੇਖਦੇ ਰਹੇ ਹਾਂ, ਤੁਸੀਂ ਚੱਲਦੇ ਫਿਰਦੇ ਰਹੇ ਹੋਗੇ। ਉਹ ਕਹਿੰਦਾ ਜੀ ਮੈਂ ਵਕੀਲ ਬਣਿਆ, ਇਹੀ ਕਹਿੰਦਾ ਕਿਸਾਨਾਂ ਦਾ। ਇਹੋ ਜਿਹੇ ਮਾੜੇ ਵਕੀਲ ਤੇ ਕਿਆ ਕਰਾਉਣਾ ਹੈ ਜਿਹੜਾ ਸਾਰੇ ਕੇਸ ਹਾਰ ਜਾਵੇ? ਉਹ ਇਹੋ ਜਿਹੇ ਵਕੀਲ ਨੂੰ ਕਰਨਾ ਚਾਹੀਦਾ। ਅਜਿਹੇ ਮੀਡੀਏਟਰ, ਇਹੋ ਜਿਹੇ ਲੀਡਰ ਤੋਂ ਕਿਆ ਕਰਾਉਣਾ ਜਿਹੜਾ ਆਪਣੇ ਬੰਦਿਆਂ ਪਰ ਤਾਂ ਚਲਵਾਵੇ ਗੋਲੀਆਂ, ਉਹਨਾਂ ਨੂੰ ਕਰੇ ਫੱਟੜ, ਉਹਨਾਂ ਪਰ ਅਥਰੂ ਗੈਸ ਚੱਲੇ ਤੇ ਦੂਜਿਆਂ ਤੇ ਕੋਈ ਕਾਰਵਾਈ ਨਾ ਬਾਈ ਨਾ ਕਰੇ। ਜਿਹੜਾ ਜਲੰਧਰ ਸੀਟ ਆ ਇਸ ਨੂੰ ਕਾਫੀ ਹੌਟ ਸੀਟ ਮੰਨਿਆ ਗਿਆ। ਜਦੋਂ ਬਾਈ ਇਲੈਕਸ਼ਨ ਹੋਈ ਉਦੋਂ ਚੌਧਰੀ ਪਰਿਵਾਰ ਤੁਹਾਡੇ ਨਾਲ ਹਿੱਕ ਠੋਕ ਕੇ ਖੜਾ ਸੀ, ਚੌਧਰੀ ਪਰਿਵਾਰ ਨੂੰ ਟਿਕਟ ਦਿੱਤੀ ਗਈ। ਇਸ ਵਾਰ ਜਿਹੜਾ ਕਿ ਉਹ ਵੀ ਬਦਲ ਚੁੱਕੇ ਨੇ। ਇਹ ਚੌਧਰੀ ਪਰਿਵਾਰ ਦੇ ਨਾਲ ਮੈਂ ਖੜਾ ਸੀ ਹਿੱਕ ਠੋਕ ਕੇ ਜਦੋਂ ਉਹਨਾਂ ਨੂੰ ਟਿਕਟ ਮਿਲੀ। ਮੌਕੇ ਦੀ ਸਰਕਾਰ ਨੂੰ ਕਿਵੇਂ ਦੇਖਦੇ ਹੋ? ਜਿਹੜੇ ਵੱਡੇ ਵੱਡੇ ਵਾਅਦੇ ਗਰੰਟੀਆਂ ਦੇ ਕੇ ਸਰਕਾਰ ਆਈ, ਉਹ ਗਰੰਟੀਆਂ ਦੇ ਵਿੱਚੋਂ ਕਿੰਨੀਆਂ ਗਰੰਟੀਆਂ ਪੂਰੀਆਂ ਹੋਈਆਂ? ਕਿਉਂਕਿ ਤੁਸੀਂ ਇੱਕ ਚੋਣ ਕੈਂਪੇਨ ਕਰ ਰਹੇ ਹੋ, ਲੋਕਾਂ ਦੇ ਵਿੱਚ ਵਿਚਰਦੇ ਹੋ। 26 ਜਨਵਰੀ ਦਾ ਤੇ 15 ਅਗਸਤ ਦਾ ਇੱਕ ਐਸਾ ਦਿਨ ਹੁੰਦਾ ਸੰਵਿਧਾਨ ਦਾ ਜਦੋਂ ਮੁੱਖ ਮੰਤਰੀ ਸਟੇਜ ਤੇ ਖੜ ਕੇ ਆਪਣੀਆਂ ਸਰਕਾਰ ਦੀਆਂ ਉਪਲਬਧੀਆਂ ਗਿਣਾਉਂਦਾ ਹੈ। ਪਰ ਮੁੱਖ ਮੰਤਰੀ ਕੋਲ ਕੋਈ ਸਰਕਾਰ ਦੀ ਉਪਲਬਧੀ ਗਿਣਾਉਣ ਨੂੰ ਹੈ ਹੀ ਨਹੀਂ ਸੀ, ਉਹ ਆਪਣੀ ਉਪਲਬਧੀ ਗਿਣਾਉਣ ਲੱਗ ਗਿਆ।
ਕਹਿੰਦਾ ਜੀ ਮੇਰੇ ਖੁਸ਼ੀ ਆਉਣ ਵਾਲੀ ਹੈ। ਉਹ ਯਾਰ ਤੂੰ ਸਰਕਾਰ ਦੀ ਗੱਲ ਕਰ। ਥੋੜੇ ਦਿਨਾਂ ਬਾਅਦ ਉਹਦੇ ਬੱਚਾ ਹੋਇਆ ਤਾਂ ਮੈਨੂੰ ਪੱਤਰਕਾਰ ਕਹਿੰਦੇ ਬਈ ਜੀ ਇਹਨਾਂ ਦੇ ਬੱਚਾ ਹੋਇਆ, ਤੁਹਾਡਾ ਕੀ ਕਹਿਣਾ? ਮੈਂ ਕਿਹਾ ਜੀ ਉਹਨਾਂ ਨੇ ਐਲਾਨ ਕੀਤਾ ਸੀ ਕਿ ਬੱਚਾ ਹੋਣਾ ਹੈ ਤੇ ਅੱਜ ਬੱਚਾ ਹੋਇਆ, ਮੈਂ ਉਹਨਾਂ ਨੂੰ ਵਧਾਈ ਦਿੰਦਾ, ਪਰ 2 ਸਾਲ ਤੋਂ ਪਹਿਲੇ ਹੀ ਐਲਾਨ ਹੈ ਜਿਹੜਾ ਉਹਨਾਂ ਦਾ ਪੂਰਾ ਹੋਇਆ, ਹੋਰ ਤਾਂ ਕੁਝ ਕੀਤਾ ਨਹੀਂ। ਫਿਰ ਤੁਸੀਂ ਕਹਿੰਦੇ ਹੋ ਕਿ ਆਮ ਆਦਮੀ ਨੇ ਕੀ ਕੀਤਾ? ਇਹਨਾਂ ਨੇ 2 ਸਾਲ ਦੇ ਵਿੱਚ ਨੁਕਸਾਨ ਕੀਤਾ ਪੰਜਾਬ ਦਾ। 80,000 ਕਰੋੜ ਕਰਜ਼ਾ ਲੈ ਲਿਆ, 1 ਰੁਪਈਆ ਥੱਲੇ ਕਿਤੇ ਲੱਗਿਆ ਵਾ ਨਹੀਂ ਲੱਗਦਾ। ਇਸ ਕਰਕੇ ਇਹਨਾਂ ਨੇ ਸਾਡੇ ਪੈਸੇ ਜਹਾਜ਼ਾਂ ਦੇ ਧੂਏ 'ਚ ਰੋਲਤੇ। ਇਹਨਾਂ ਨੇ ਆਮ ਆਦਮੀ ਪਾਰਟੀ ਦੀ ਮਸ਼ਹੂਰੀਆਂ ਕਰਨ ਵਾਸਤੇ ਸਾਡਾ ਪੈਸਾ ਖਤਮ ਕਰਤਾ। ਇਹ ਲੋਕ ਕਿਸੇ ਤਰ੍ਹਾਂ ਵੀ ਪੰਜਾਬ ਦੇ ਪ੍ਰਸ਼ਾਸਕ ਰਾਜੇ ਜਾਂ ਮੁੱਖ ਮੰਤਰੀ ਰਹਿਣ ਦੇ ਕਾਬਿਲ ਨਹੀਂ ਹੈ। ਜਿਹੜੀ ਕਹਿੰਦੇ ਸੀ ਖੜਾਂਗੇ ਨਾ ਤੇਰੇ ਛੱਡ ਕੇ ਮੈਦਾਨ ਭੱਜ ਗਏ, ਤੁਸੀਂ ਵੀ ਪਿਛਲੀ ਇੰਟਰਵਿਊ ਦੇ ਵਿੱਚ ਇੱਕ ਜ਼ਿਕਰ ਕੀਤਾ, ਉਹ ਕਿਹੜੇ ਬੰਦੇ ਸੀ ਜਿਹੜੇ ਮੈਦਾਨ ਛੱਡ ਕੇ ਭੱਜ ਗਏ ਸੀ? ਮੌਸਮ ਵਾਂਗੂ ਬਦਲ ਗਏ, ਅਸੀਂ ਰੁੱਖਾਂ ਵਾਂਗੂ ਖੜੇ ਰਹੇ। ਲੋਕ ਉਸੇ ਤਰ੍ਹਾਂ ਖੜੇ ਆ ਰੁੱਖਾਂ ਵਾਂਗੂ, ਲੋਕ ਪਾਰਟੀ ਦੀ ਮਦਦ ਕਰ ਰਹੇ ਆ। ਜਿਵੇਂ ਪੰਜਾਬ ਦੇ ਮੌਸਮ ਬਦਲ ਰਹੇ ਨੇ, ਉਵੇਂ ਜ਼ਿਕਰੀ ਸਿਆਸਤਦਾਨ ਵੀ ਬਦਲ ਰਹੇ ਨੇ। ਤੁਹਾਡੇ ਅਜ਼ੀਜ਼ ਰਹੇ ਦਲਵੀਰ ਸਿੰਘ ਗੋਲਡੀ, ਉਹ ਵੀ ਆਮ ਆਦਮੀ ਪਾਰਟੀ ਚਲੇ ਗਏ। ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਦੇ ਵੱਲੋਂ ਕੱਲ ਇੱਕ ਕੰਪੇਨ ਕਰੀ ਜਾ ਰਹੀ ਸੀ, ਕਹਿ ਰਹੇ ਸੀ ਕਿ ਦੂਜੀਆਂ ਪਾਰਟੀਆਂ ਨੂੰ ਲੀਡਰ ਹੀ ਨਹੀਂ ਮਿਲ ਰਹੇ, ਉਹ ਸਾਡੇ ਤੋਂ ਮੰਗ ਰਹੇ ਨੇ ਲੀਡਰ। ਕਹਿੰਦੇ ਛੱਜ ਤਾਂ ਬੋਲੇ, ਛਾਨਣੇ ਵੀ ਬੋਲੇ। ਤੁਸੀਂ ਦੱਸੋ, ਇੱਥੇ ਬਾਈ ਇਲੈਕਸ਼ਨ ਆਈ, ਇਹਨਾਂ ਨੂੰ ਬੰਦਾ ਨਹੀਂ ਮਿਲਿਆ, ਇਹਨਾਂ ਨੇ ਕਾਂਗਰਸ ਚੋਂ ਰਿੰਕੂ ਲਿਆ। ਉਸ ਤੋਂ ਬਾਅਦ ਹੁਣ ਫੇਰ ਰਿੰਕੂ ਇਹਨਾਂ ਨੂੰ ਛੱਡ ਕੇ ਚਲੇ ਗਿਆ, ਫੇਰ ਬੰਦਾ ਨਹੀਂ ਮਿਲਿਆ, ਇਹਨਾਂ ਨੇ ਅਕਾਲੀਆਂ ਚੋਂ ਰਿੰਕੂ ਲਿਆ। ਮੈਂ ਪਹਿਲਾਂ ਕਿਹਾ ਸੀ ਸ਼ਰਾਬੀ ਨੂੰ ਤਾਂ ਕੋਈ ਨਿਆਣਾ ਨਹੀਂ ਫੜਾਉਂਦਾ, ਆਪਾਂ ਪੰਜਾਬ ਸਾਂਭੀ ਜਾਂਦੇ ਆ। ਤੇ ਅੱਜ ਪੰਜਾਬ ਦਾ ਇੰਨਾ ਬੜਾ ਨੁਕਸਾਨ ਹੋ ਗਿਆ, ਪਿਛਲੇ 2 ਸਾਲ ਕਾਲੇ ਅੱਖਰਾਂ 'ਚ ਲਿਖਣ ਵਾਲੇ ਸਾਲ ਬਣ ਗਏ। ਤੇ ਜੇ ਇਹ ਹੋਰ ਥੋੜੀ ਦੇਰ ਰਹਿ ਗਏ ਤਾਂ ਇਹ ਪੰਜਾਬ ਨੂੰ ਬਿਲਕੁਲ ਮਲੀਆ ਮੀਟ ਕਰ ਦੇਣਗੇ। ਇਹਨਾਂ ਨੇ ਲੋਕਾਂ ਨੂੰ ਬੜਾ ਭਾਰੀ ਧੋਖਾ ਦਿੱਤਾ ਹੈ। ਕਿਸਾਨੀ ਨੂੰ ਇਹ ਕਹਿੰਦਾ ਜੀ ਮੈਂ ਕਿਸਾਨ ਦਾ ਪੁੱਤ ਹਾਂ, ਤੁਸੀਂ ਮੈਨੂੰ ਜਿਤਾਓ। ਜਿੰਨਾ ਕਿਸਾਨੀ ਦਾ ਨੁਕਸਾਨ ਭਗਵੰਤ ਮਾਨ ਨੇ ਕੀਤਾ ਕਦੇ ਕਿਸੇ ਨੇ ਨਹੀਂ ਕੀਤਾ। ਤੇ ਇਸ ਬੰਦੇ ਨੇ ਕਿਹਾ ਸੀ ਮੈਂ ਮੁਰਗੀਆਂ ਦੇ ਵੀ ਦੇਵਾਂਗਾ, ਆਂਡਿਆਂ ਦੇ ਵੀ ਦੇਵਾਂਗਾ। 5 ਰੁਪਏ ਕਿਸੇ ਦੇ ਹੱਥ ਦੇ ਮੁਆਵਜ਼ਾ ਨਹੀਂ ਰੱਖਿਆ। ਮੁਆਵਜ਼ਾ 17,000 ਤੋਂ ਘਟਾ ਕੇ 6700 ਕਰਤਾ। ਸਿੱਖੀ ਦੇ ਖਿਲਾਫ ਇਹ ਕਹਿੰਦਾ ਸੀ ਮੈਂ ਸਿੱਖ ਹਾਂ। ਇਹਨੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਗ੍ਰੰਥੀ ਦੱਸਿਆ। ਸਿੱਖਾਂ ਦੇ ਕਾਨੂੰਨ ਨੂੰ ਇਹਨੇ ਅਮੈਂਡ ਕੀਤਾ। ਅਜਿਹੇ ਬੰਦੇ ਨੂੰ ਕਿਆ ਰਗੜ ਕੇ ਫੋੜੇ ਪਰ ਲਾਣਾ? ਕਿੱਧਰ ਦਾ ਇਹ ਸਿੱਖ ਹੈ? ਸਿਰ ਤੇ ਤਾਜ ਵੇਖਣ ਨੂੰ ਜਵਾਨਾ ਰੁਕ ਗਿਆ ਏ, ਫਿਰ ਉਹੀ ਪਰਵਾਜ਼ ਵੇਖਣ ਨੂੰ। ਤਾਂ ਵਾਕਈ ਜਿਹੜਾ ਕਿ ਜਵਾਨਾ ਇੱਕ ਸਮੇਂ ਦੇ ਲਈ ਰੁਕ ਗਿਆ ਸੀ ਕਿ ਸਰਦਾਰ ਚਰਨਜੀਤ ਸਿੰਘ ਚੰਨੀ ਜਿਹੜੇ ਕਿ ਸਾਬਕਾ ਮੁੱਖ ਮੰਤਰੀ ਨੇ, ਫਿਰ ਕਦੋਂ ਲੋਕਾਂ ਦੇ ਵਿੱਚ ਵਿਚਰਨਗੇ, ਕਦੋਂ ਜਿਹੜਾ ਕਿ ਸਾਡੇ ਮੁੱਦਿਆਂ ਦੀ ਗੱਲ ਕਰਨਗੇ। ਤਾਂ ਸਾਡੇ ਨਾਲ ਅੱਜ ਸਾਬਕਾ CM ਮੌਜੂਦ ਨੇ। ਚੰਨੀ ਸਾਹਿਬ ਬਹੁਤ ਸਵਾਗਤ ਆ। ਵਾਹਿਗੁਰੂ ਜੀ ਕਾ ਖਾਲਸਾ। ਧੰਨਵਾਦ। ਜਿਵੇਂ ਮੈਂ ਸ਼ੁਰੂਆਤ ਦੇ ਵਿੱਚ ਕਿਹਾ ਕਿ ਕਲੇਜੇ ਤੀਰ ਵੇਖਣ ਨੂੰ, ਸਿਰ ਤੇ ਤਾਜ ਵੇਖਣ ਨੂੰ, ਜਵਾਨਾ ਰੁਕ ਗਿਆ ਏ, ਫਿਰ ਉਹੀ ਪਰਵਾਜ਼ ਵੇਖਣ ਨੂੰ। ਵਾਕਈ ਜਵਾਨਾ ਰੁਕ ਗਿਆ ਸੀ ਇੱਕ ਸਮੇਂ ਦੇ ਲਈ। ਪਰਮਾਤਮਾ ਦੀ ਮੌਜ ਹੁੰਦੀ ਹੈ, ਉਹ ਜਿੱਥੇ ਰੱਖਦਾ ਉੱਥੇ ਬੰਦੇ ਨੂੰ ਰਹਿਣਾ ਚਾਹੀਦਾ। ਤਾਂ ਇੱਕ ਵਾਰ ਜ਼ਰੂਰ ਹਾਰ ਦੇ ਕਾਰਨ ਔਰ ਕੰਮ ਨਹੀਂ ਸੀ ਲੋਕਾਂ ਵਾਸਤੇ, ਲੇਕਿਨ ਮੈਂ ਫਿਰ ਵੀ ਲੋਕਾਂ 'ਚ ਵਿਚਰਦਾ ਰਿਹਾ। ਤੇ ਅੱਜ ਫਿਰ ਮੌਕਾ ਲੋਕ ਔਰ ਪਰਮਾਤਮਾ ਵੱਲੋਂ ਦਿੱਤਾ ਜਾ ਰਿਹਾ ਹੈ। ਤੇ ਇਲੈਕਸ਼ਨ ਦਾ ਟਿਕਟ ਮਿਲਿਆ, ਜਲੰਧਰ ਵਿੱਚ ਆਇਆ। ਵੱਡਾ ਉਤਸ਼ਾਹ ਜਿਹੜਾ ਹੈ ਲੋਕਾਂ ਦਾ ਦੇਖਣ ਨੂੰ ਮਿਲ ਰਿਹਾ ਇੱਥੇ। ਤੇ ਲੋਕ ਆਪ ਉਮੜ ਕੇ ਮੀਟਿੰਗਾਂ ਕਰਾ ਰਹੇ। ਮੇਰੀ ਇਲੈਕਸ਼ਨ ਲੋਕ ਹੀ ਚਲਾ ਰਹੇ ਆ, ਮੈਂ ਨਹੀਂ ਚਲਾ ਰਿਹਾ। ਤੇ ਵੱਡੇ ਪੱਧਰ ਤੇ ਮੈਨੂੰ ਰੁਝਾਨ ਦਿਖ ਰਿਹਾ। ਚੰਨੀ ਸਾਹਿਬ, ਜਿਹੜਾ ਜਲੰਧਰ ਸੀਟ ਆ, ਇਸ ਨੂੰ ਕਾਫੀ ਹੌਟ ਸੀਟ ਮੰਨਿਆ ਗਿਆ। ਜਦੋਂ ਬਾਈ ਇਲੈਕਸ਼ਨ ਹੋਈ ਉਦੋਂ ਚੌਧਰੀ ਪਰਿਵਾਰ ਤੁਹਾਡੇ ਨਾਲ ਹਿੱਕ ਠੋਕ ਕੇ ਖੜਾ ਸੀ। ਚੌਧਰੀ ਪਰਿਵਾਰ ਨੂੰ ਟਿਕਟ ਦਿੱਤੀ ਗਈ। ਇਸ ਵਾਰ ਜਿਹੜਾ ਕਿ ਉਹ ਵੀ ਬਦਲ ਚੁੱਕੇ ਨੇ। ਇਹ ਚੌਧਰੀ ਪਰਿਵਾਰ ਦੇ ਨਾਲ ਮੈਂ ਖੜਾ ਸੀ ਇੱਕ ਠੋਕ ਕੇ। ਜਦੋਂ ਉਹਨਾਂ ਨੂੰ ਟਿਕਟ ਮਿਲੀ ਤਾਂ ਉਹਨਾਂ ਨੇ ਮੈਨੂੰ ਕਿਹਾ ਸੀ ਕਿ ਅਸੀਂ ਤੁਹਾਡੇ ਘਰ ਆਉਣਾ ਹੈ ਤੁਹਾਨੂੰ ਕਹਿਣ ਵਾਸਤੇ। ਮੈਂ ਕਿਹਾ ਵੀ ਤੁਹਾਨੂੰ ਆਉਣ ਦੀ ਕੀ ਲੋੜ ਹੈ, ਤੁਹਾਨੂੰ ਪਾਰਟੀ ਨੇ ਟਿਕਟ ਦੇ ਦਿੱਤੀ, ਮੈਂ ਆ ਰਿਹਾ। ਤੇ ਮੈਂ ਇੱਥੇ ਆ ਕੇ ਉਹਨਾਂ ਦੀ ਪੂਰੀ ਮਦਦ ਕੀਤੀ। ਲੇਕਿਨ ਉਹ ਕਿਸੇ ਮੈਨੂੰ ਇਹ ਲੱਗਦਾ ਕਿ ਉਹ ਸਿਰਫ ਇੰਨਾ ਹੀ ਚਾਹੁੰਦੇ ਕਿ ਉਹਨਾਂ ਦੇ ਪਰਿਵਾਰ ਵਿੱਚ ਹੀ ਸਭ ਕੁਝ ਰਹੇ। ਉਹਨਾਂ ਦੇ ਪਰਿਵਾਰ 'ਚ ਇੱਕ MLA ਹੈਗਾ ਤੇ MP ਵੀ ਪਹਿਲਾਂ ਰਿਹਾ ਤੇ ਹੁਣ ਮਾਤਾ ਜੀ ਬਜ਼ੁਰਗ ਵੀ ਹੋ ਗਏ ਆ। ਸੋ ਜ਼ਰੂਰੀ ਨਹੀਂ ਸੀ ਕਿ ਉਹਨਾਂ ਨੂੰ ਟਿਕਟ ਮਿਲਦਾ। ਉਹਨਾਂ ਨੂੰ ਇਹ ਰੀਕਨਸਾਈਲ ਕਰਨਾ ਚਾਹੀਦਾ ਸੀ ਤੇ ਅੱਗੇ ਵਧਣਾ ਚਾਹੀਦਾ ਸੀ। ਚੰਨੀ ਸਾਹਿਬ, ਮੌਕੇ ਦੀ ਸਰਕਾਰ ਨੂੰ ਕਿਵੇਂ ਦੇਖਦੇ ਹੋ? ਜਿਹੜੇ ਵੱਡੇ ਵੱਡੇ ਵਾਅਦੇ ਗਰੰਟੀਆਂ ਦੇ ਕੇ ਸਰਕਾਰ ਆਈ, ਉਹ ਗਰੰਟੀਆਂ ਦੇ ਵਿੱਚੋਂ ਕਿੰਨੀਆਂ ਗਰੰਟੀਆਂ ਪੂਰੀਆਂ ਹੋਈਆਂ? ਕਿਉਂਕਿ ਤੁਸੀਂ ਇੱਕ ਚੋਣ ਕੰਪੇਨ ਕਰ ਰਹੇ ਹੋ, ਲੋਕਾਂ ਦੇ ਵਿੱਚ ਵਿਚਰਦੇ ਹੋ।
ਪਿਛਲੀ 26 ਜਨਵਰੀ ਨੂੰ ਮੈਂ ਦੇਖਿਆ ਸੀ ਕਿ 26 ਜਨਵਰੀ ਦਾ ਤੇ 15 ਅਗਸਤ ਦਾ ਇੱਕ ਐਸਾ ਦਿਨ ਹੁੰਦਾ ਸੰਵਿਧਾਨ ਦਾ ਜਦੋਂ ਮੁੱਖ ਮੰਤਰੀ ਸਟੇਜ ਤੇ ਖੜ ਕੇ ਆਪਣੀਆਂ ਸਰਕਾਰ ਦੀਆਂ ਉਪਲਬਧੀਆਂ ਗਿਣਾਉਂਦਾ, ਪਰ ਮੁੱਖ ਮੰਤਰੀ ਕੋਲ ਕੋਈ ਸਰਕਾਰ ਦੀ ਉਪਲਬਧੀ ਗਿਣਾਉਣ ਨੂੰ ਹੈ ਹੀ ਨਹੀਂ ਸੀ। ਉਹ ਆਪਣੀ ਉਪਲਬਧੀ ਗਿਣਾਉਣ ਲੱਗ ਗਿਆ, ਕਹਿੰਦਾ ਜੀ ਮੇਰੇ ਖੁਸ਼ੀ ਆਉਣ ਵਾਲੀ ਹੈ। ਉਹ ਯਾਰ ਤੂੰ ਸਰਕਾਰ ਦੀ ਗੱਲ ਕਰ। ਥੋੜੇ ਦਿਨਾਂ ਬਾਅਦ ਉਹਦੇ ਬੱਚਾ ਹੋਇਆ ਤਾਂ ਮੈਨੂੰ ਪੱਤਰਕਾਰ ਕਹਿੰਦੇ ਬਈ ਜੀ ਉਹਨਾਂ ਦੇ ਬੱਚਾ ਹੋਇਆ, ਤੁਹਾਡਾ ਕਿਆ ਕਹਿਣਾ? ਮੈਂ ਕਿਹਾ ਜੀ ਉਹਨਾਂ ਨੇ ਐਲਾਨ ਕੀਤਾ ਸੀ ਕਿ ਬੱਚਾ ਹੋਣਾ ਤੇ ਅੱਜ ਬੱਚਾ ਹੋਇਆ, ਮੈਂ ਉਹਨਾਂ ਨੂੰ ਵਧਾਈ ਦਿੰਦਾ, ਪਰ 2 ਸਾਲ 'ਚ ਪਹਿਲੇ ਹੀ ਐਲਾਨ ਹੈ ਜਿਹੜਾ ਉਹਨਾਂ ਦਾ ਪੂਰਾ ਹੋਇਆ, ਹੋਰ ਤਾਂ ਕੁਝ ਕੀਤਾ ਨਹੀਂ। ਤੁਸੀਂ ਤਾਂ ਮੈਨੂੰ ਦੱਸੋ, ਕਿਸੇ ਪੰਚਾਇਤ ਦੇ ਹੱਥ ਤੇ 5 ਰੁਪਏ ਨਹੀਂ ਰੱਖੇ, ਕਿਸੇ ਕਾਰਪੋਰੇਸ਼ਨ ਨੂੰ ਪੈਸੇ ਨਹੀਂ ਦਿੱਤੇ, ਔਰ ਬਾਹਰ ਕਿਸ ਤਰ੍ਹਾਂ ਕੂੜਾ ਪਿਆ ਜਲੰਧਰ ਦੇ ਵਿੱਚ। ਨਸ਼ਿਆਂ ਦੀ ਇੰਨੀ ਭਰਮਾਰ ਹੋ ਗਈ ਹੈ, ਇਹ ਕਹਿੰਦੇ ਸੀ ਅਸੀਂ ਇਨਕਲਾਬੀ ਹੈ, ਨਸ਼ਾ ਖਤਮ ਕਰ ਦਾਂਗੇ। ਇੱਥੇ ਜਲੰਧਰ ਦੇ ਵਿੱਚ ਸਭ ਤੋਂ ਬੜਾ ਇਸ਼ੂ ਹੀ ਨਸ਼ਿਆਂ ਦਾ ਹੈ। ਮਾਵਾਂ ਭੈਣਾਂ ਬੱਚੇ ਨੌਜਵਾਨ ਮੁੰਡੇ ਮੇਰੇ ਸਾਹਮਣੇ ਖੜੇ ਹੋ ਜਾਂਦੇ ਜੀ ਸਾਡਾ ਨਸ਼ਾ ਖਤਮ ਕਰੋ। ਇਸ ਤਰੀਕੇ ਦੇ ਨਾਲ ਇੱਥੇ ਇਹਨਾਂ ਦੇ ਆਪਣੇ ਲੀਡਰ ਨਸ਼ਾ ਬਕਵਾ ਰਹੇ ਹੈ, ਜਿਹਦੇ ਕਰਕੇ ਇੱਥੇ ਅਰਾਜਕਤਾ ਫੈਲੀ ਹੋਈ ਹੈ, ਲੁੱਟਾਂ ਖੋਹਾਂ ਹੋ ਰਹੀਆਂ, ਇੱਥੇ ਦੜਾ ਸੱਟਾ ਚੱਲਦਾ, ਇੱਥੇ ਲਾਟਰੀ ਦਾ ਸਿਸਟਮ ਚੱਲਦਾ। ਜਿੰਨੀਆਂ ਕੁਰੀਤੀਆਂ ਸਮਾਜ ਦੇ ਵਿੱਚ ਹੋ ਸਕਦੀਆਂ ਉਸ ਤੋਂ ਵੀ ਜ਼ਿਆਦਾ ਇੱਥੇ ਜਲੰਧਰ ਦੇ ਵਿੱਚ ਇਹਨਾਂ ਦੇ ਆਪਣੇ ਲੀਡਰਾਂ ਵੱਲੋਂ ਫੈਲਾਈਆਂ ਜਾ ਰਹੀਆਂ, ਜਿਹਦੇ ਨਾਲ ਲੋਕ ਬੜੇ ਤੰਗ ਹੈ। ਤੇ ਇਸ ਕਰਕੇ ਕਿ ਤੁਸੀਂ ਕਹਿੰਦੇ ਹੋ ਕਿ ਆਮ ਆਦਮੀ ਨੇ ਕੀ ਕੀਤਾ, ਇਹਨਾਂ ਨੇ 2 ਸਾਲ ਦੇ ਵਿੱਚ ਨੁਕਸਾਨ ਕੀਤਾ ਪੰਜਾਬ ਦਾ। 80,000 ਕਰੋੜ ਕਰਜ਼ਾ ਲੈ ਲਿਆ, 1 ਰੁਪਈਆ ਥੱਲੇ ਕਿਤੇ ਲੱਗਿਆ ਵਾ ਨਹੀਂ ਲੱਗਦਾ। ਇਸ ਕਰਕੇ ਇਹਨਾਂ ਨੇ ਸਾਡੇ ਪੈਸੇ ਜਹਾਜ਼ਾਂ ਦੇ ਧੂਏ 'ਚ ਰੋਲਤੇ। ਇਹਨਾਂ ਨੇ ਆਮ ਆਦਮੀ ਪਾਰਟੀ ਦੀ ਮਸ਼ਹੂਰੀਆਂ ਕਰਨ ਵਾਸਤੇ ਸਾਡਾ ਪੈਸਾ ਖਤਮ ਕਰਤਾ। ਇਹ ਲੋਕ ਕਿਸੇ ਤਰ੍ਹਾਂ ਵੀ ਪੰਜਾਬ ਦੇ ਪ੍ਰਸ਼ਾਸਕ ਰਾਜੇ ਜਾਂ ਮੁੱਖ ਮੰਤਰੀ ਰਹਿਣ ਦੇ ਕਾਬਿਲ ਨਹੀਂ ਹੈ। ਜਿਹੜੇ ਕਹਿੰਦੇ ਸੀ ਖੜਾਂਗੇ ਨਾ ਤੇਰੇ ਛੱਡ ਕੇ ਮੈਦਾਨ ਭੱਜ ਗਏ, ਤੁਸੀਂ ਵੀ ਪਿਛਲੀ ਇੰਟਰਵਿਊ ਦੇ ਵਿੱਚ ਇੱਕ ਜ਼ਿਕਰ ਕੀਤਾ, ਤਾਂ ਕਿਹੜੇ ਬੰਦੇ ਸੀ ਜਿਹੜੇ ਮੈਦਾਨ ਛੱਡ ਕੇ ਭੱਜ ਗਏ? ਨਹੀਂ, ਉਹ ਤਾਂ ਕਿਸੇ ਨੇ ਇਹਦੇ ਬਾਰੇ ਪੁੱਛਿਆ ਸੀ, ਚੌਧਰੀ ਬਾਰੇ ਜਾਂ ਸਾਡੇ ਅਸਲ ਦੇ ਵਿੱਚ 2-3 ਲੀਡਰ ਜ਼ਰੂਰ ਗਏ ਹੈ, ਵਰਕਰ ਕੋਈ ਨਹੀਂ ਖੜਾ, ਲੋਕ ਉੱਥੇ ਖੜੇ ਹੈ। ਕਹਿੰਦਾ ਉਹ ਮੌਸਮ ਵਾਂਗੂ ਬਦਲ ਗਏ, ਅਸੀਂ ਰੁੱਖਾਂ ਵਾਂਗੂ ਖੜੇ ਰਹੇ। ਲੋਕ ਉਸੇ ਤਰ੍ਹਾਂ ਖੜੇ ਹੈ ਰੁੱਖਾਂ ਵਾਂਗੂ, ਲੋਕ ਪਾਰਟੀ ਦੀ ਮਦਦ ਕਰ ਰਹੇ ਹੈ। ਕਿਸੇ ਲੋਕਾਂ ਨੇ ਸਾਬਤ ਕਰਤਾ ਕਿ ਅਸੀਂ ਤੁਹਾਨੂੰ ਲੀਡਰ ਬਣਾਉਂਦੇ ਹੋ, ਤੁਸੀਂ ਸਾਨੂੰ ਵੋਟਰ ਨਹੀਂ ਬਣਾਉਂਦੇ। ਤੇ ਲੋਕ ਨੇ ਇਹ ਵੀ ਸਾਬਤ ਕਰਤਾ ਕਿ ਜੇ ਤੁਸੀਂ ਬਦਲੋਗੇ ਤਾਂ ਅਸੀਂ ਨਹੀਂ ਬਦਲਦੇ, ਅਸੀਂ ਆਪਣੀ ਪਾਰਟੀ ਔਰ ਸਮਾਜ ਔਰ ਲੋਕਾਂ ਦੀ ਬਿਹਤਰੀ ਵਾਸਤੇ ਖੜੇ ਆ। ਜਿਵੇਂ ਪੰਜਾਬ ਦੇ ਮੌਸਮ ਬਦਲ ਰਹੇ ਨੇ, ਉਵੇਂ ਜ਼ਿਕਰੀ ਸਿਆਸਤਦਾਨ ਵੀ ਬਦਲ ਰਹੇ ਨੇ। ਤੁਹਾਡੇ ਅਜ਼ੀਜ਼ ਰਹੇ ਦਲਵੀਰ ਸਿੰਘ ਗੋਲਡੀ, ਉਹ ਵੀ ਆਮ ਆਦਮੀ ਪਾਰਟੀ ਚਲੇ ਗਏ। ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਦੇ ਵੱਲੋਂ ਕੱਲ ਇੱਕ ਕੰਪੇਨ ਕਰੀ ਜਾ ਰਹੀ ਸੀ, ਕਹਿ ਰਹੇ ਸੀ ਕਿ ਦੂਜੀਆਂ ਪਾਰਟੀਆਂ ਨੂੰ ਲੀਡਰ ਹੀ ਨਹੀਂ ਮਿਲ ਰਹੇ, ਉਹ ਸਾਡੇ ਤੋਂ ਮੰਗ ਰਹੇ ਨੇ ਲੀਡਰ। ਭਗਵੰਤ ਮਾਨ ਕਹਿ ਰਿਹਾ ਸੀ ਇਹ ਕਹਿੰਦੇ ਛੱਜ ਤਾਂ ਬੋਲੇ, ਛਾਨਣੀ ਵੀ ਬੋਲੇ। ਤੁਸੀਂ ਦੱਸੋ, ਇੱਥੇ ਬਾਈ ਇਲੈਕਸ਼ਨ ਆਈ, ਇਹਨਾਂ ਨੂੰ ਬੰਦਾ ਨਹੀਂ ਮਿਲਿਆ, ਇਹਨਾਂ ਨੇ ਕਾਂਗਰਸ ਚੋਂ ਰਿੰਕੂ ਲਿਆ। ਉਸ ਤੋਂ ਬਾਅਦ ਹੁਣ ਫੇਰ ਰਿੰਕੂ ਇਹਨਾਂ ਨੂੰ ਛੱਡ ਕੇ ਚਲੇ ਗਿਆ, ਫੇਰ ਬੰਦਾ ਨਹੀਂ ਮਿਲਿਆ, ਇਹਨਾਂ ਨੇ ਅਕਾਲੀਆਂ ਚੋਂ ਟੀਨੂ ਲਿਆ। ਆ ਹੁਸ਼ਿਆਰਪੁਰ ਦੇ ਵਿੱਚ ਇਹ ਚੱਬੇਵਾਲ ਨੂੰ ਕਾਂਗਰਸ ਚੋਂ ਲਿਆ ਕੇ ਖੜਾ ਕੀਤਾ ਹੈ। ਫਤਿਹਗੜ੍ਹ ਸਾਹਿਬ ਦੇ ਵਿੱਚ ਕਾਂਗਰਸ ਚੋਂ ਜੀਪੀ ਨੂੰ ਜਾ ਕੇ ਖੜਾ ਕੀਤਾ ਹੈ। ਮੈਂ ਪੁੱਛਣਾ ਚਾਹੁੰਦਾ ਹਾਂ ਕਿ ਬੰਦੇ ਤਾਂ ਤੁਹਾਨੂੰ ਨਹੀਂ ਮਿਲ ਰਹੇ, ਪਰ ਮੈਂ ਇਹ ਵੀ ਪੁੱਛਣਾ ਚਾਹੁੰਦਾ ਕਿ ਜਿਹੜੇ ਇਨਕਲਾਬ ਦੇ ਨਾਅਰੇ ਥੱਲੇ ਨੌਜਵਾਨ ਆਏ ਸੀ ਤੁਹਾਡੇ ਕੋਲ, ਜਿਨ੍ਹਾਂ ਨੇ ਆਪਣੇ ਘਰ ਦਾ ਦਾਅ 'ਤੇ ਲਾਤੇ, ਜਿਨ੍ਹਾਂ ਨੇ ਆਪਣੀ ਸਾਰਾ ਕੁਝ ਦਾਅ 'ਤੇ ਲਾ ਕੇ ਪਾਰਟੀ ਨੂੰ ਇਹ ਸਮਝ ਕੇ ਤਗੜਾ ਕੀਤਾ ਕਿ ਤੁਸੀਂ ਇਨਕਲਾਬੀ ਹੋ, ਉਹਨਾਂ ਨੂੰ ਕਿਉਂ ਨਹੀਂ ਟਿਕਟ? ਕਿਉਂ ਨੌਜਵਾਨਾਂ ਨੂੰ ਤੁਸੀਂ ਬਰਗਲਾ ਕੇ ਪਿੱਛੇ ਤਾਂ ਲਾਇਆ, ਲੇਕਿਨ ਟਿਕਟਾਂ ਨਹੀਂ? ਟਿਕਟਾਂ ਤੁਸੀਂ ਫੇਰ ਬਾਹਰ ਤੋਂ ਲਿਆ ਕੇ ਦਿੰਦੇ ਹੋ। ਤੁਸੀਂ ਪਹਿਲਾਂ ਕਹਿੰਦੇ ਸੀ ਅਸੀਂ ਤਾਂ ਫੜੀ ਵਾਲੇ ਨੂੰ ਵੀ MLA ਮੰਤਰੀ ਬਣਾ ਦਿੰਦੇ, ਹੁਣ ਕਿਉਂ ਨਹੀਂ ਦਿੱਤੀ ਉਹਨਾਂ ਨੂੰ ਟਿਕਟਾਂ ਜਿਹੜੇ ਤੁਹਾਡੇ ਪਿੱਛੇ ਲੱਗੇ ਹੋਏ ਸੀ? ਇਹਨਾਂ ਦੀਆਂ ਇਹ ਕਹਿੰਦੇ ਸੀ ਅਸੀਂ ਕਿਸੇ ਨਾਲ ਅਲਾਇੰਸ ਨਹੀਂ ਕਰਦੇ, ਹੁਣ ਕਾਂਗਰਸ ਨਾਲ ਵੀ ਕੀਤਾ ਹੋਇਆ, ਇਹ ਇੰਡੀਆ ਅਲਾਇੰਸ ਵਿੱਚ ਵੀ ਹੈਗੇ। ਇਹ ਕਹਿੰਦੇ ਸੀ ਅਸੀਂ ਬਾਹਰੋਂ ਬੰਦਾ ਨਹੀਂ ਲਿਆਉਂਦੇ, ਇਹ ਕਹਿੰਦੇ ਸੀ ਅਸੀਂ VIP ਕਲਚਰ ਖਤਮ ਕਰ ਦਾਂਗੇ, ਇਹ ਕਹਿੰਦੇ ਜੀ ਅਸੀਂ ਕਰਪਸ਼ਨ ਨਹੀਂ ਕਰਾਂਗੇ। ਇੱਥੇ ਦੁਨੀਆ ਭਰ ਦੀ ਕਰਪਸ਼ਨ ਹੋ ਰਹੀ, ਦੁਨੀਆ ਭਰ ਦੇ ਨਸ਼ੇ ਵਿਕ ਰਹੇ। ਕਿਹੜੀ ਆਈਡੀਓਲੋਜੀ ਪਰ ਭਗਵੰਤ ਮਾਨ ਖੜਾ ਹੈ? ਕਰ ਕਿਆ ਰਿਹਾ ਹੈ? ਮੈਂ ਪਹਿਲਾਂ ਕਿਹਾ ਸੀ ਸ਼ਰਾਬੀ ਨੂੰ ਤਾਂ ਕੋਈ ਨਿਆਣਾ ਨਹੀਂ ਫੜਾਉਂਦਾ, ਆਪਾਂ ਪੰਜਾਬ ਸਾਂਭੀ ਜਾਂਦੇ ਹਾਂ। ਤੇ ਅੱਜ ਪੰਜਾਬ ਦਾ ਇੰਨਾ ਬੜਾ ਨੁਕਸਾਨ ਹੋ ਗਿਆ, ਪਿਛਲੇ 2 ਸਾਲ ਕਾਲੇ ਅੱਖਰਾਂ 'ਚ ਲਿਖਣ ਵਾਲੇ ਸਾਲ ਬਣ ਗਏ ਆ। ਤੇ ਜੇ ਇਹ ਹੋਰ ਥੋੜੀ ਦੇਰ ਰਹਿ ਗਏ ਤਾਂ ਇਹ ਪੰਜਾਬ ਨੂੰ ਬਿਲਕੁਲ ਮਲੀਆ ਮੇਟ ਕਰ ਦੇਣਗੇ। ਮੈਂ ਇਹ ਦੱਸ ਰਿਹਾ ਤੁਹਾਨੂੰ ਕਿ ਆਹ
4 ਤਰੀਕ ਲੰਘਣੀ ਹੈ ਜੀ 2 ਮਹੀਨੇ ਦੇ ਵਿੱਚ ਇਹ ਜਿਹੜੀ ਸਰਕਾਰ ਹੈ ਚਲਦੀ ਹੋ ਜਾਣੀ ਹੈ, ਗਿਰ ਜਾਣੀ ਹੈ। ਪੰਜਾਬ ਦੇ ਪੁੱਤਾਂ ਦੇ ਉੱਪਰ NSA ਲੱਗ ਗਈ, ਪੰਜਾਬ ਦੇ ਪੁੱਤਾਂ ਨੂੰ ਡਿਬਰੂਗੜ੍ਹ ਦੇ ਵਿੱਚ ਭੇਜ ਦਿੱਤਾ ਗਿਆ, ਜੇਲ੍ਹਾਂ ਭਰ ਦਿੱਤੀਆਂ ਗਈਆਂ ਲਗਾਤਾਰ। ਮਾਹੌਲ ਫਿਰ ਉਹੀ 84 ਤੋਂ ਲੈ ਕੇ 95 ਤੱਕ ਦਾ ਜੋ ਦੌਰ ਪੰਜਾਬ ਨੇ ਦੇਖਿਆ ਉਹ ਸਾਹਮਣੇ ਹੂਬਹੂ ਖੜਾ ਕਰ ਦਿੱਤਾ। ਇਹ ਉਸ ਮਾਹੌਲ ਦੇ ਵਿੱਚੋਂ ਕਿਵੇਂ ਗੁਜ਼ਰੇ? ਪੰਜਾਬ ਦੇ ਲੋਕ ਸੱਚੀ ਮੁੱਚੀ ਇਹਨਾਂ ਨੂੰ ਸੱਚੇ ਸਮਝ ਕੇ ਗੱਲਾਂ ਵਿੱਚ ਆ ਗਏ। ਇਹਨਾਂ ਨੇ ਲੋਕਾਂ ਨੂੰ ਬੜਾ ਭਾਰੀ ਧੋਖਾ ਦਿੱਤਾ ਹੈ। ਕਿਸਾਨੀ ਨੂੰ ਇਹ ਕਹਿੰਦਾ ਜੀ ਮੈਂ ਕਿਸਾਨ ਦਾ ਪੁੱਤ ਹੈ, ਤੁਸੀਂ ਮੈਨੂੰ ਜਿਤਾਓ। ਜਿੰਨਾ ਕਿਸਾਨੀ ਦਾ ਨੁਕਸਾਨ ਭਗਵੰਤ ਮਾਨ ਨੇ ਕੀਤਾ ਕਦੇ ਕਿਸੇ ਨੇ ਨਹੀਂ ਕੀਤਾ। 12,000 ਮੁਆਵਜ਼ਾ ਹੁੰਦਾ ਸੀ, ਮੈਂ 2-3 ਮਹੀਨੇ ਮੁੱਖ ਮੰਤਰੀ ਰਿਹਾ, 17,000 ਕਰਕੇ 17,000 ਦਾ ਜਿੰਨਾ ਨਰਮਾ ਮਾਲ ਵਿੱਚ ਖਰਾਬ ਹੋਇਆ ਸੀ ਸਭ ਨੂੰ ਮੁਆਵਜ਼ਾ 17,000 ਪਲੱਸ 10% ਉਹਨਾਂ ਦੇ ਚੋਗਿਆਂ ਨੂੰ ਲੇਬਰ ਨੂੰ ਵੀ ਦਿੱਤਾ। ਤੇ ਇਸ ਬੰਦੇ ਨੇ ਕਿਹਾ ਸੀ ਮੈਂ ਮੁਰਗੀਆਂ ਦੇ ਵੀ ਦੇਵਾਂਗਾ, ਆਂਡਿਆਂ ਦੇ ਵੀ ਦੇਵਾਂਗਾ। 5 ਰੁਪਏ ਕਿਸੇ ਦੇ ਹੱਥ ਤੇ ਮੁਆਵਜ਼ਾ ਨਹੀਂ ਰੱਖਿਆ। ਮੁਆਵਜ਼ਾ 17,000 ਤੋਂ ਘਟਾ ਕੇ 6700 ਕਰਤਾ। ਕਿਸਾਨਾਂ ਦੀ ਉਹ ਕਟਾਈ ਕੀਤੀ ਹੈ ਇਹਨੇ। ਹਰਿਆਣੇ 'ਚੋਂ ਆ ਕੇ ਇੱਧਰ ਗੋਲੀਆਂ ਚਲਾਈਆਂ, ਸਾਡੇ ਕਿਸਾਨ ਮਾਰਿਆ ਗਿਆ, ਸਾਡੇ ਉੱਥੇ ਨੌਜਵਾਨ ਔਰ ਕਿਸਾਨ ਫੱਟੜ ਹੋਏ, ਕਿਸੇ ਤੇ ਇਹਨੇ ਕੋਈ ਕਾਰਵਾਈ ਨਹੀਂ ਕੀਤੀ। ਸਿੱਖੀ ਦੇ ਖਿਲਾਫ ਇਹ ਕਹਿੰਦਾ ਸੀ ਮੈਂ ਸਿੱਖ ਹਾਂ। ਇਹਨੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਗ੍ਰੰਥੀ ਦੱਸਿਆ। ਇਹਨੇ SGPC ਦਾ ਐਕਟ ਅਮੈਂਡ ਕੀਤਾ ਜਿਹੜਾ ਅੱਜ ਤੱਕ ਨਾ ਕਾਂਗਰਸ ਕਰ ਸਕੀ, ਨਾ BJP ਕਰ ਸਕੀ, ਨਾ ਅੰਗਰੇਜ਼ ਕਰ ਸਕੇ। ਔਰ ਇਹ ਸੰਧੀ ਸੀ ਕਿ SGPC ਦਾ ਜਿਹੜਾ 1925 ਦਾ ਸਿੱਖ ਐਕਟ ਹੈ ਉਹਨੂੰ ਤੁਸੀਂ ਅਮੈਂਡ ਨਹੀਂ ਕਰ ਸਕਦੇ ਬਿਨਾਂ ਕੌਨਫੀਡੈਂਸ ਲਏ ਵੇ SGPC ਨੂੰ ਜਾਂ ਸਿੱਖ ਕੌਮ ਨੂੰ। ਇਸ ਨੇ ਲੋਕਾਂ ਦੇ ਨਾਲ ਗਰਦਾਰੀ ਕੀਤੀ, ਸਿੱਖਾਂ ਦੇ ਨਾਲ। ਸਿੱਖਾਂ ਦੇ ਕਾਨੂੰਨ ਨੂੰ ਇਹਨੇ ਅਮੈਂਡ ਕੀਤਾ। ਅਜਿਹੇ ਬੰਦੇ ਨੂੰ ਕਿਆ ਰਗੜ ਕੇ ਫੋੜੇ ਪਰ ਲਾਣਾ? ਕਿੱਧਰ ਦਾ ਇਹ ਸਿੱਖ ਹੈ, ਕਿੱਧਰ ਦਾ ਇਹ ਕਿਸਾਨ ਹੈ? ਇਹ ਦੁਸ਼ਮਣ ਹੈ ਇਹਨਾਂ ਜਮਾਤਾਂ ਦਾ। ਇਸ ਬੰਦੇ ਦਾ ਕਿਆ ਦੀਨ ਧਨ ਮੈਂ ਮੈਨੂੰ ਨਹੀਂ ਪਤਾ, ਲੇਕਿਨ ਇਹ ਸਿੱਖ ਨਹੀਂ ਹੈ, ਇਹ ਕਿਸਾਨ ਨਹੀਂ ਹੈ, ਇਹ ਪੰਜਾਬ ਵਿਰੋਧੀ ਬੰਦਾ ਹੈ। ਤੁਸੀਂ ਕਹਿ ਰਹੇ ਹੋ ਕਿ ਸਿੱਖ ਨਹੀਂ, ਕਿਸਾਨ ਨਹੀਂ, ਪਰ ਮੁੱਖ ਮੰਤਰੀ ਸਾਹਿਬ ਤਾਂ ਇਹ ਕਹਿੰਦੇ ਕਿ ਅਸੀਂ ਰਾਤ ਨੂੰ 2-2 ਵਜੇ ਤੱਕ ਮੀਟਿੰਗਾਂ ਕਰਵਾਉਂਦੇ ਰਹੇ ਹਾਂ ਕਿਸਾਨਾਂ ਦੀਆਂ। ਅੱਜ ਤੱਕ ਕਿਹੜਾ ਮੁੱਖ ਮੰਤਰੀ ਜਿਹੜਾ ਰਾਤ ਨੂੰ 2-2 ਵਜੇ ਤੱਕ ਉੱਠਦਾ ਰਿਹਾ? ਹਾਲਾਂਕਿ ਅਸੀਂ ਤੁਹਾਨੂੰ ਦੇਖਦੇ ਰਹੇ ਹਾਂ, ਤੁਸੀਂ ਚੱਲਦੇ ਫਿਰਦੇ ਰਹੇ ਹੋਗੇ। ਉਹ ਕਹਿੰਦਾ ਜੀ ਮੈਂ ਵਕੀਲ ਬਣਿਆ, ਇਹੀ ਕਹਿੰਦਾ ਕਿਸਾਨਾਂ ਦਾ। ਇਹੋ ਜਿਹੇ ਮਾੜੇ ਵਕੀਲ ਤੇ ਕਿਆ ਕਰਾਉਣਾ ਹੈ ਜਿਹੜਾ ਸਾਰੇ ਕੇਸ ਹਾਰ ਜਾਵੇ? ਉਹ ਇਹੋ ਜਿਹੇ ਵਕੀਲ ਨੂੰ ਕਰਨਾ ਚਾਹੀਦਾ ਹੈ। ਅਜਿਹੇ ਮੀਡੀਏਟਰ, ਇਹੋ ਜਿਹੇ ਲੀਡਰ ਤੋਂ ਕਿਆ ਕਰਾਉਣਾ ਜਿਹੜਾ ਆਪਣੇ ਬੰਦਿਆਂ ਪਰ ਤਾਂ ਚਲਵਾਵੇ ਗੋਲੀਆਂ, ਉਹਨਾਂ ਨੂੰ ਕਰੇ ਫੱਟੜ, ਉਹਨਾਂ ਪਰ ਅਥਰੂ ਗੈਸ ਚੱਲੇ ਤੇ ਦੂਜਿਆਂ ਤੇ ਕੋਈ ਕਾਰਵਾਈ ਨਾ ਬਾਈ ਨਾ ਕਰੇ। ਅਜੇ ਜਿਹੜਾ ਜਲੰਧਰ ਸੀਟ ਆ ਇਸ ਨੂੰ ਕਾਫੀ ਹੌਟ ਸੀਟ ਮੰਨਿਆ ਗਿਆ। ਜਦੋਂ ਬਾਈ ਇਲੈਕਸ਼ਨ ਹੋਈ ਉਦੋਂ ਚੌਧਰੀ ਪਰਿਵਾਰ ਤੁਹਾਡੇ ਨਾਲ ਹਿੱਕ ਠੋਕ ਕੇ ਖੜਾ ਸੀ। ਚੌਧਰੀ ਪਰਿਵਾਰ ਨੂੰ ਟਿਕਟ ਦਿੱਤੀ ਗਈ। ਇਸ ਵਾਰ ਜਿਹੜਾ ਕਿ ਉਹ ਵੀ ਬਦਲ ਚੁੱਕੇ ਨੇ। ਇਹ ਚੌਧਰੀ ਪਰਿਵਾਰ ਦੇ ਨਾਲ ਮੈਂ ਖੜਾ ਸੀ ਹਿੱਕ ਠੋਕ ਕੇ ਜਦੋਂ ਉਹਨਾਂ ਨੂੰ ਟਿਕਟ ਮਿਲੀ। ਮੌਕੇ ਦੀ ਸਰਕਾਰ ਨੂੰ ਕਿਵੇਂ ਦੇਖਦੇ ਹੋ? ਜਿਹੜੇ ਵੱਡੇ ਵੱਡੇ ਵਾਅਦੇ ਗਰੰਟੀਆਂ ਦੇ ਕੇ ਸਰਕਾਰ ਆਈ, ਉਹ ਗਰੰਟੀਆਂ ਦੇ ਵਿੱਚੋਂ ਕਿੰਨੀਆਂ ਗਰੰਟੀਆਂ ਪੂਰੀਆਂ ਹੋਈਆਂ? ਕਿਉਂਕਿ ਤੁਸੀਂ ਇੱਕ ਚੋਣ ਕੰਪੇਨ ਕਰ ਰਹੇ ਹੋ, ਲੋਕਾਂ ਦੇ ਵਿੱਚ ਵਿਚਰਦੇ ਹੋ। 26 ਜਨਵਰੀ ਦਾ ਤੇ 15 ਅਗਸਤ ਦਾ ਇੱਕ ਐਸਾ ਦਿਨ ਹੁੰਦਾ ਸੰਵਿਧਾਨ ਦਾ ਜਦੋਂ ਮੁੱਖ ਮੰਤਰੀ ਸਟੇਜ ਤੇ ਖੜ ਕੇ ਆਪਣੀਆਂ ਸਰਕਾਰ ਦੀਆਂ ਉਪਲਬਧੀਆਂ ਗਿਣਾਉਂਦਾ ਹੈ। ਪਰ ਮੁੱਖ ਮੰਤਰੀ ਕੋਲ ਕੋਈ ਸਰਕਾਰ ਦੀ ਉਪਲਬਧੀ ਗਿਣਾਉਣ ਨੂੰ ਹੈ ਹੀ ਨਹੀਂ ਸੀ। ਉਹ ਆਪਣੀ ਉਪਲਬਧੀ ਗਿਣਾਉਣ ਲੱਗ ਗਿਆ। ਕਹਿੰਦਾ ਜੀ ਮੇਰੇ ਖੁਸ਼ੀ ਆਉਣ ਵਾਲੀ ਹੈ। ਉਹ ਯਾਰ ਤੂੰ ਸਰਕਾਰ ਦੀ ਗੱਲ ਕਰ। ਥੋੜੇ ਦਿਨਾਂ ਬਾਅਦ ਉਹਦੇ ਬੱਚਾ ਹੋਇਆ ਤਾਂ ਮੈਨੂੰ ਪੱਤਰਕਾਰ ਕਹਿੰਦੇ ਬਈ ਜੀ ਉਹਨਾਂ ਦੇ ਬੱਚਾ ਹੋਇਆ, ਤੁਹਾਡਾ ਕਿਆ ਕਹਿਣਾ? ਮੈਂ ਕਿਹਾ ਜੀ ਉਹਨਾਂ ਨੇ ਐਲਾਨ ਕੀਤਾ ਸੀ ਕਿ ਬੱਚਾ ਹੋਣਾ ਹੈ ਤੇ ਅੱਜ ਬੱਚਾ ਹੋਇਆ, ਮੈਂ ਉਹਨਾਂ ਨੂੰ ਵਧਾਈ ਦਿੰਦਾ। ਪਰ 2 ਸਾਲ ਤੋਂ ਪਹਿਲੇ ਹੀ ਐਲਾਨ ਹੈ ਜਿਹੜਾ ਉਹਨਾਂ ਦਾ ਪੂਰਾ ਹੋਇਆ, ਹੋਰ ਤਾਂ ਕੁਝ ਕੀਤਾ ਨਹੀਂ। ਕਿ ਤੁਸੀਂ ਕਹਿੰਦੇ ਹੋ ਕਿ ਆਮ ਆਦਮੀ ਨੇ ਕੀ ਕੀਤਾ? ਇਹਨਾਂ ਨੇ 2 ਸਾਲ ਦੇ ਵਿੱਚ ਨੁਕਸਾਨ ਕੀਤਾ ਪੰਜਾਬ ਦਾ। 80,000 ਕਰੋੜ ਕਰਜ਼ਾ ਲੈ ਲਿਆ, 1 ਰੁਪਈਆ ਥੱਲੇ ਕਿਤੇ ਲੱਗਿਆ ਵਾ ਨਹੀਂ ਲੱਗਦਾ। ਇਸ ਕਰਕੇ ਇਹਨਾਂ ਨੇ ਸਾਡੇ ਪੈਸੇ ਜਹਾਜ਼ਾਂ ਦੇ ਧੂਏ 'ਚ ਰੋਲਤੇ। ਇਹਨਾਂ ਨੇ ਆਮ ਆਦਮੀ ਪਾਰਟੀ ਦੀ ਮਸ਼ਹੂਰੀਆਂ ਕਰਨ ਵਾਸਤੇ ਸਾਡਾ ਪੈਸਾ ਖਤਮ ਕਰਤਾ। ਇਹ ਲੋਕ ਕਿਸੇ ਤਰ੍ਹਾਂ ਵੀ ਪੰਜਾਬ ਦੇ ਪ੍ਰਸ਼ਾਸਕ ਰਾਜੇ ਜਾਂ ਮੁੱਖ ਮੰਤਰੀ ਰਹਿਣ ਦੇ ਕਾਬਿਲ ਨਹੀਂ ਹੈ। ਜਿਹੜੇ ਕਹਿੰਦੇ ਸੀ ਖੜਾਂਗੇ ਨਾ ਤੇਰੇ ਛੱਡ ਕੇ ਮੈਦਾਨ ਭੱਜ ਗਏ, ਤੁਸੀਂ ਵੀ ਪਿਛਲੀ ਇੰਟਰਵਿਊ ਦੇ ਵਿੱਚ ਇੱਕ ਜ਼ਿਕਰ ਕੀਤਾ, ਉਹ ਕਿਹੜੇ ਬੰਦੇ ਸੀ ਜਿਹੜੇ ਮੈਦਾਨ ਛੱਡ ਕੇ ਭੱਜ ਗਏ? ਮੌਸਮ ਵਾਂਗੂ ਬਦਲ ਗਏ, ਅਸੀਂ ਰੁੱਖਾਂ ਵਾਂਗੂ ਖੜੇ ਰਹੇ। ਲੋਕ ਉਸੇ ਤਰ੍ਹਾਂ ਖੜੇ ਆ ਰੁੱਖਾਂ ਵਾਂਗੂ। ਲੋਕ ਪਾਰਟੀ ਦੀ ਮਦਦ ਕਰ ਰਹੇ
ਜਿਵੇਂ ਪੰਜਾਬ ਦੇ ਮੌਸਮ ਬਦਲ ਰਹੇ ਨੇ ਉਵੇਂ ਜ਼ਿਕਰੀ ਸਿਆਸਤਦਾਨ ਵੀ ਬਦਲ ਰਹੇ ਨੇ। ਤੁਹਾਡੇ ਅਜ਼ੀਜ਼ ਰਹੇ ਦਲਵੀਰ ਸਿੰਘ ਗੋਲਡੀ, ਉਹ ਵੀ ਆਮ ਆਦਮੀ ਪਾਰਟੀ ਚਲੇ ਗਏ। ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਦੇ ਵੱਲੋਂ ਕੱਲ ਇੱਕ ਕੰਪੇਨ ਕਰੀ ਜਾ ਰਹੀ ਸੀ, ਕਹਿ ਰਹੇ ਸੀ ਕਿ ਦੂਜੀਆਂ ਪਾਰਟੀਆਂ ਨੂੰ ਲੀਡਰ ਹੀ ਨਹੀਂ ਮਿਲ ਰਹੇ, ਉਹ ਸਾਡੇ ਤੋਂ ਮੰਗ ਰਹੇ ਨੇ ਲੀਡਰ। ਕਹਿੰਦੇ ਛੱਜ ਤਾਂ ਬੋਲੇ, ਛਾਨਣੇ ਵੀ ਬੋਲੇ। ਤੁਸੀਂ ਦੱਸੋ, ਇੱਥੇ ਬਾਈ ਇਲੈਕਸ਼ਨ ਆਈ, ਇਹਨਾਂ ਨੂੰ ਬੰਦਾ ਨਹੀਂ ਮਿਲਿਆ, ਇਹਨਾਂ ਨੇ ਕਾਂਗਰਸ ਚੋਂ ਰਿੰਕੂ ਲਿਆ। ਉਸ ਤੋਂ ਬਾਅਦ ਹੁਣ ਫੇਰ ਰਿੰਕੂ ਇਹਨਾਂ ਨੂੰ ਛੱਡ ਕੇ ਚਲੇ ਗਿਆ, ਫੇਰ ਬੰਦਾ ਨਹੀਂ ਮਿਲਿਆ, ਇਹਨਾਂ ਨੇ ਅਕਾਲੀਆਂ ਤੋਂ ਰਿੰਕੂ ਲਿਆ। ਮੈਂ ਪਹਿਲਾਂ ਕਿਹਾ ਸੀ ਸ਼ਰਾਬੀ ਨੂੰ ਤਾਂ ਕੋਈ ਨਿਆਣਾ ਨਹੀਂ ਫੜਾਉਂਦਾ, ਆਪਾਂ ਪੰਜਾਬ ਸਾਂਭੀ ਜਾਂਦੇ ਆ। ਤੇ ਅੱਜ ਪੰਜਾਬ ਦਾ ਇੰਨਾ ਬੜਾ ਨੁਕਸਾਨ ਹੋ ਗਿਆ, ਪਿਛਲੇ 2 ਸਾਲ ਕਾਲੇ ਅੱਖਰਾਂ 'ਚ ਲਿਖਣ ਵਾਲੇ ਸਾਲ ਬਣ ਗਏ ਆ। ਤੇ ਜੇ ਇਹ ਹੋਰ ਥੋੜੀ ਦੇਰ ਰਹਿ ਗਏ ਤਾਂ ਇਹ ਪੰਜਾਬ ਨੂੰ ਬਿਲਕੁਲ ਮਲੀਆ ਮੀਟ ਕਰ ਦੇਣਗੇ। ਇਹਨਾਂ ਨੇ ਲੋਕਾਂ ਨੂੰ ਬੜਾ ਭਾਰੀ ਧੋਖਾ ਦਿੱਤਾ ਹੈ। ਕਿਸਾਨੀ ਨੂੰ ਇਹ ਕਹਿੰਦਾ ਜੀ ਮੈਂ ਕਿਸਾਨ ਦਾ ਪੁੱਤਰ, ਤੁਸੀਂ ਮੈਨੂੰ ਜਿਤਾਓ। ਜਿੰਨਾ ਕਿਸਾਨੀ ਦਾ ਨੁਕਸਾਨ ਭਗਵੰਤ ਮਾਨ ਨੇ ਕੀਤਾ ਕਦੇ ਕਿਸੇ ਨੇ ਨਹੀਂ ਕੀਤਾ। ਤੇ ਇਸ ਬੰਦੇ ਨੇ ਕਿਹਾ ਸੀ ਮੈਂ ਮੁਰਗੀਆਂ ਦੇ ਵੀ ਦੇਵਾਂਗਾ, ਆਂਡਿਆਂ ਦੇ ਵੀ ਦੇਵਾਂਗਾ। 5 ਰੁਪਏ ਕਿਸੇ ਦੇ ਹੱਥ ਦੇ ਮੁਆਵਜ਼ਾ ਨਹੀਂ ਰੱਖਿਆ। ਮੁਆਵਜ਼ਾ 17,000 ਤੋਂ ਘਟਾ ਕੇ 6700 ਕਰਤਾ। ਸਿੱਖੀ ਦੇ ਖਿਲਾਫ ਇਹ ਕਹਿੰਦਾ ਸੀ ਮੈਂ ਸਿੱਖ ਹਾਂ। ਇਹਨੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਗ੍ਰੰਥੀ ਦੱਸਿਆ। ਸਿੱਖਾਂ ਦੇ ਕਾਨੂੰਨ ਨੂੰ ਇਹਨੇ ਅਮੈਂਡ ਕੀਤਾ। ਅਜਿਹੇ ਬੰਦੇ ਨੂੰ ਕਿਆ ਰਗੜ ਕੇ ਫੋੜੇ ਪਰ ਲਾਣਾ, ਕਿੱਧਰ ਦਾ ਇਹ ਸਿੱਖ ਹੈ? ਸਿਰ ਤੇ ਤਾਜ ਵੇਖਣ ਨੂੰ ਜਵਾਨਾ ਰੁਕ ਗਿਆ ਏ, ਫਿਰ ਉਹੀ ਪਰਵਾਜ਼ ਵੇਖਣ ਨੂੰ। ਤਾਂ ਵਾਕਈ ਜਿਹੜਾ ਕਿ ਜਵਾਨਾ ਇੱਕ ਸਮੇਂ ਦੇ ਲਈ ਰੁਕ ਗਿਆ ਸੀ ਕਿ ਸਰਦਾਰ ਚਰਨਜੀਤ ਸਿੰਘ ਚੰਨੀ ਜਿਹੜੇ ਕਿ ਸਾਬਕਾ ਮੁੱਖ ਮੰਤਰੀ ਨੇ, ਫਿਰ ਕਦੋਂ ਲੋਕਾਂ ਦੇ ਵਿੱਚ ਵਿਚਰਨਗੇ, ਕਦੋਂ ਜਿਹੜਾ ਕਿ ਸਾਡੇ ਮੁੱਦਿਆਂ ਦੀ ਗੱਲ ਕਰਨਗੇ। ਤਾਂ ਸਾਡੇ ਨਾਲ ਅੱਜ ਸਾਬਕਾ CM ਮੌਜੂਦ ਨੇ। ਚੰਨੀ ਸਾਹਿਬ ਬਹੁਤ ਸਵਾਗਤ ਆ। ਵਾਹਿਗੁਰੂ ਜੀ ਕਾ ਖਾਲਸਾ। ਧੰਨਵਾਦ। ਜਿਵੇਂ ਮੈਂ ਸ਼ੁਰੂਆਤ ਦੇ ਵਿੱਚ ਕਿਹਾ ਕਿ ਕਲੇਜੇ ਤੀਰ ਵੇਖਣ ਨੂੰ, ਸਿਰ ਤੇ ਤਾਜ ਵੇਖਣ ਨੂੰ ਜਵਾਨਾ ਰੁਕ ਗਿਆ ਏ, ਫਿਰ ਉਹੀ ਪਰਵਾਜ਼ ਵੇਖਣ ਨੂੰ। ਵਾਕਈ ਜਵਾਨਾ ਰੁਕ ਗਿਆ ਸੀ ਇੱਕ ਸਮੇਂ ਦੇ ਲਈ। ਪਰਮਾਤਮਾ ਦੀ ਮੌਜ ਹੁੰਦੀ ਹੈ, ਉਹ ਜਿੱਥੇ ਰੱਖਦਾ ਉੱਥੇ ਬੰਦੇ ਨੂੰ ਰਹਿਣਾ ਚਾਹੀਦਾ। ਤਾਂ ਇੱਕ ਵਾਰ ਜ਼ਰੂਰ ਹਾਰ ਦੇ ਕਾਰਨ ਔਰ ਕੰਮ ਨਹੀਂ ਸੀ ਲੋਕਾਂ ਵਾਸਤੇ, ਲੇਕਿਨ ਮੈਂ ਫਿਰ ਵੀ ਲੋਕਾਂ 'ਚ ਵਿਚਰਦਾ ਰਿਹਾ। ਤੇ ਅੱਜ ਫਿਰ ਮੌਕਾ ਲੋਕ ਔਰ ਪਰਮਾਤਮਾ ਵੱਲੋਂ ਦਿੱਤਾ ਜਾ ਰਿਹਾ। ਤੇ ਇਲੈਕਸ਼ਨ ਦਾ ਟਿਕਟ ਮਿਲਿਆ, ਜਲੰਧਰ ਵਿੱਚ ਆਇਆ। ਵੱਡਾ ਉਤਸ਼ਾਹ ਜਿਹੜਾ ਹੈ ਲੋਕਾਂ ਦਾ ਦੇਖਣ ਨੂੰ ਮਿਲ ਰਿਹਾ ਇੱਥੇ। ਤੇ ਲੋਕ ਆਪ ਉਮੜ ਕੇ ਮੀਟਿੰਗਾਂ ਕਰਾ ਰਹੇ। ਮੇਰੀ ਇਲੈਕਸ਼ਨ ਲੋਕ ਹੀ ਚਲਾ ਰਹੇ ਆ, ਮੈਂ ਨਹੀਂ ਚਲਾ ਰਿਹਾ। ਤੇ ਵੱਡੇ ਪੱਧਰ ਤੇ ਮੈਨੂੰ ਰੁਝਾਨ ਦਿਖ ਰਿਹਾ। ਚੰਨੀ ਸਾਹਿਬ, ਜਿਹੜਾ ਜਲੰਧਰ ਸੀਟ ਆ, ਇਸ ਨੂੰ ਕਾਫੀ ਹੌਟ ਸੀਟ ਮੰਨਿਆ ਗਿਆ। ਜਦੋਂ ਬਾਈ ਇਲੈਕਸ਼ਨ ਹੋਈ ਉਦੋਂ ਚੌਧਰੀ ਪਰਿਵਾਰ ਤੁਹਾਡੇ ਨਾਲ ਹਿੱਕ ਠੋਕ ਕੇ ਖੜਾ ਸੀ। ਚੌਧਰੀ ਪਰਿਵਾਰ ਨੂੰ ਟਿਕਟ ਦਿੱਤੀ ਗਈ। ਇਸ ਵਾਰ ਜਿਹੜਾ ਕਿ ਉਹ ਵੀ ਬਦਲ ਚੁੱਕੇ ਨੇ। ਇਹ ਚੌਧਰੀ ਪਰਿਵਾਰ ਦੇ ਨਾਲ ਮੈਂ ਖੜਾ ਸੀ ਇੱਕ ਠੋਕ ਕੇ। ਜਦੋਂ ਉਹਨਾਂ ਨੂੰ ਟਿਕਟ ਮਿਲੀ ਤਾਂ ਉਹਨਾਂ ਨੇ ਮੈਨੂੰ ਕਿਹਾ ਸੀ ਕਿ ਅਸੀਂ ਤੁਹਾਡੇ ਘਰ ਆਉਣਾ ਹੈ ਤੁਹਾਨੂੰ ਕਹਿਣ ਵਾਸਤੇ। ਮੈਂ ਕਿਹਾ ਵੀ ਤੁਹਾਨੂੰ ਆਉਣ ਦੀ ਕੀ ਲੋੜ ਹੈ, ਤੁਹਾਨੂੰ ਪਾਰਟੀ ਨੇ ਟਿਕਟ ਦੇ ਦਿੱਤੀ, ਮੈਂ ਆ ਰਿਹਾ। ਤੇ ਮੈਂ ਇੱਥੇ ਆ ਕੇ ਉਹਨਾਂ ਦੀ ਪੂਰੀ ਮਦਦ ਕੀਤੀ। ਲੇਕਿਨ ਉਹ ਕਿਸੇ ਮੈਨੂੰ ਇਹ ਲੱਗਦਾ ਕਿ ਉਹ ਸਿਰਫ ਇੰਨਾ ਹੀ ਚਾਹੁੰਦੇ ਕਿ ਉਹਨਾਂ ਦੇ ਪਰਿਵਾਰ ਵਿੱਚ ਹੀ ਸਭ ਕੁਝ ਰਹੇ। ਉਹਨਾਂ ਦੇ ਪਰਿਵਾਰ 'ਚ ਇੱਕ MLA ਹੈਗਾ ਤੇ MP ਵੀ ਪਹਿਲਾਂ ਰਿਹਾ ਤੇ ਹੁਣ ਮਾਤਾ ਜੀ ਬਜ਼ੁਰਗ ਵੀ ਹੋ ਗਏ ਆ। ਸੋ ਜ਼ਰੂਰੀ ਨਹੀਂ ਸੀ ਕਿ ਉਹਨਾਂ ਨੂੰ ਟਿਕਟ ਮਿਲਦਾ। ਉਹਨਾਂ ਨੂੰ ਇਹ ਰੀਕਨਸਾਈਲ ਕਰਨਾ ਚਾਹੀਦਾ ਸੀ ਤੇ ਅੱਗੇ ਵਧਣਾ ਚਾਹੀਦਾ ਸੀ। ਚੰਨੀ ਸਾਹਿਬ, ਮੌਕੇ ਦੀ ਸਰਕਾਰ ਨੂੰ ਕਿਵੇਂ ਦੇਖਦੇ ਹੋ? ਜਿਹੜੇ ਵੱਡੇ ਵਾਅਦੇ ਗਰੰਟੀਆਂ ਦੇ ਕੇ ਸਰਕਾਰ ਆਈ, ਉਹ ਗਰੰਟੀਆਂ ਦੇ ਵਿੱਚੋਂ ਕਿੰਨੀਆਂ ਗਰੰਟੀਆਂ ਪੂਰੀਆਂ ਹੋਈਆਂ? ਕਿਉਂਕਿ ਤੁਸੀਂ ਇੱਕ ਚੋਣ ਕੰਪੇਨ ਕਰ ਰਹੇ ਹੋ, ਲੋਕਾਂ ਦੇ ਵਿੱਚ ਵਿਚਰਦੇ ਹੋ। ਪਿਛਲੀ 26 ਜਨਵਰੀ ਨੂੰ ਮੈਂ ਦੇਖਿਆ ਸੀ ਕਿ 26 ਜਨਵਰੀ ਦਾ ਤੇ 15 ਅਗਸਤ ਦਾ ਇੱਕ ਐਸਾ ਦਿਨ ਹੁੰਦਾ ਸੰਵਿਧਾਨ ਦਾ, ਜਦੋਂ ਮੁੱਖ ਮੰਤਰੀ ਸਟੇਜ ਤੇ ਖੜ ਕੇ ਆਪਣੀਆਂ ਸਰਕਾਰ ਦੀਆਂ ਉਪਲਬਧੀਆਂ ਗਿਣਾਉਂਦਾ। ਪਰ ਮੁੱਖ ਮੰਤਰੀ ਕੋਲ ਕੋਈ ਸਰਕਾਰ ਦੀ ਉਪਲਬਧੀ ਗਿਣਾਉਣ ਨੂੰ ਹੈ ਹੀ ਨਹੀਂ ਸੀ। ਉਹ ਆਪਣੀ ਉਪਲਬਧੀ ਗਿਣਾਉਣ ਲੱਗ ਗਿਆ। ਕਹਿੰਦਾ ਜੀ ਮੇਰੇ ਖੁਸ਼ੀ ਆਉਣ ਵਾਲੀ ਹੈ। ਉਹ ਯਾਰ ਤੂੰ ਸਰਕਾਰ ਦੀ ਗੱਲ ਕਰ। ਥੋੜੇ ਦਿਨਾਂ ਬਾਅਦ ਉਹਦੇ ਬੱਚਾ ਹੋਇਆ ਤਾਂ ਮੈਨੂੰ ਪੱਤਰਕਾਰ ਕਹਿੰਦੇ ਬਈ ਜੀ ਉਹਨਾਂ ਦੇ ਬੱਚਾ ਹੋਇਆ, ਤੁਹਾਡਾ ਕਿਆ ਕਹਿਣਾ? ਮੈਂ ਕਿਹਾ ਜੀ ਉਹਨਾਂ ਨੇ ਐਲਾਨ ਕੀਤਾ ਸੀ ਕਿ ਬੱਚਾ ਹੋਣਾ ਤੇ ਅੱਜ ਬੱਚਾ ਹੋਇਆ। ਮੈਂ ਉਹਨਾਂ ਨੂੰ ਵਧਾਈ ਦਿੰਦਾ, ਪਰ 2 ਸਾਲ 'ਚ ਪਹਿਲੇ ਹੀ ਐਲਾਨ ਹੈ ਜਿਹੜਾ ਉਹਨਾਂ ਦਾ ਪੂਰਾ ਹੋਇਆ, ਹੋਰ ਤਾਂ ਕੁਝ ਕੀਤਾ ਨਹੀਂ। ਤੁਸੀਂ ਤਾਂ ਮੈਨੂੰ ਦੱਸੋ, ਕਿਸੇ ਪੰਚਾਇਤ ਦੇ ਹੱਥ ਤੇ 5 ਰੁਪਏ ਨਹੀਂ ਰੱਖੇ, ਕਿਸੇ ਕਾਰਪੋਰੇਸ਼ਨ ਨੂੰ ਪੈਸੇ ਨਹੀਂ ਦਿੱਤੇ। ਔਰ ਬਾਹਰ ਕਿਸ ਤਰ੍ਹਾਂ ਕੂੜਾ ਪਿਆ ਜਲੰਧਰ ਦੇ ਵਿੱਚ। ਨਸ਼ਿਆਂ ਦੀ ਇੰਨੀ ਭਰਮਾਰ ਹੋ ਗਈ ਹੈ। ਇਹ ਕਹਿੰਦੇ ਸੀ ਅਸੀਂ ਇਨਕਲਾਬੀ ਹੈ, ਨਸ਼ਾ ਖਤਮ ਕਰ ਦਾਂਗੇ। ਇੱਥੇ ਜਲੰਧਰ ਦੇ ਵਿੱਚ ਸਭ ਤੋਂ ਬੜਾ ਇਸ਼ੂ ਹੀ ਨਸ਼ਿਆਂ ਦਾ ਹੈ। ਮਾਵਾਂ ਭੈਣਾਂ ਬੱਚੇ ਨੌਜਵਾਨ ਮੁੰਡੇ ਮੇਰੇ ਸਾਹਮਣੇ ਖੜੇ ਹੋ ਜਾਂਦੇ ਜੀ ਸਾਡਾ ਨਸ਼ਾ ਖਤਮ ਕਰੋ। ਇਸ ਤਰੀਕੇ ਦੇ ਨਾਲ ਇੱਥੇ ਇਹਨਾਂ ਦੇ ਆਪਣੇ ਲੀਡਰ
ਨਸ਼ਾ ਬਕਵਾ ਰਹੇ ਹੈ, ਜਿਹਦੇ ਕਰਕੇ ਇੱਥੇ ਅਰਾਜਕਤਾ ਫੈਲੀ ਹੋਈ ਹੈ। ਲੁੱਟਾਂ ਖੋਹਾਂ ਹੋ ਰਹੀਆਂ ਇੱਥੇ, ਦੜਾ ਸੱਟਾ ਚੱਲਦਾ ਇੱਥੇ, ਲਾਟਰੀ ਦਾ ਸਿਸਟਮ ਚੱਲਦਾ। ਜਿੰਨੀਆਂ ਕੁਰੀਤੀਆਂ ਸਮਾਜ ਦੇ ਵਿੱਚ ਹੋ ਸਕਦੀਆਂ ਉਸ ਤੋਂ ਵੀ ਜ਼ਿਆਦਾ ਇੱਥੇ ਜਲੰਧਰ ਦੇ ਵਿੱਚ ਇਹਨਾਂ ਦੇ ਆਪਣੇ ਲੀਡਰਾਂ ਵੱਲੋਂ ਫੈਲਾਈਆਂ ਜਾ ਰਹੀਆਂ, ਜਿਹਦੇ ਨਾਲ ਲੋਕ ਬੜੇ ਤੰਗ ਹੈ। ਤੇ ਇਸ ਕਰਕੇ ਕਿ ਤੁਸੀਂ ਕਹਿੰਦੇ ਹੋ ਕਿ ਆਮ ਆਦਮੀ ਨੇ ਕੀ ਕੀਤਾ, ਇਹਨਾਂ ਨੇ 2 ਸਾਲ ਦੇ ਵਿੱਚ ਨੁਕਸਾਨ ਕੀਤਾ ਪੰਜਾਬ ਦਾ। 80,000 ਕਰੋੜ ਕਰਜ਼ਾ ਲੈ ਲਿਆ, 1 ਰੁਪਈਆ ਥੱਲੇ ਕਿਤੇ ਲੱਗਿਆ ਵਾ ਨਹੀਂ ਲੱਗਦਾ। ਇਸ ਕਰਕੇ ਇਹਨਾਂ ਨੇ ਸਾਡੇ ਪੈਸੇ ਜਹਾਜ਼ਾਂ ਦੇ ਧੂਏ 'ਚ ਰੋਲਤੇ। ਇਹਨਾਂ ਨੇ ਆਮ ਆਦਮੀ ਪਾਰਟੀ ਦੀ ਮਸ਼ਹੂਰੀਆਂ ਕਰਨ ਵਾਸਤੇ ਸਾਡਾ ਪੈਸਾ ਖਤਮ ਕਰਤਾ। ਇਹ ਲੋਕ ਕਿਸੇ ਤਰ੍ਹਾਂ ਵੀ ਪੰਜਾਬ ਦੇ ਪ੍ਰਸ਼ਾਸਕ ਰਾਜੇ ਜਾਂ ਮੁੱਖ ਮੰਤਰੀ ਰਹਿਣ ਦੇ ਕਾਬਿਲ ਨਹੀਂ ਹੈ। ਜਿਹੜੇ ਕਹਿੰਦੇ ਸੀ ਖੜਾਂਗੇ ਨਾ ਤੇਰੇ ਛੱਡ ਕੇ ਮੈਦਾਨ ਭੱਜ ਗਏ, ਤੁਸੀਂ ਵੀ ਪਿਛਲੀ ਇੰਟਰਵਿਊ ਦੇ ਵਿੱਚ ਇੱਕ ਜ਼ਿਕਰ ਕੀਤਾ, ਤੋ ਕਿਹੜੇ ਬੰਦੇ ਸੀ ਜਿਹੜੇ ਮੈਦਾਨ ਛੱਡ ਕੇ ਭੱਜ ਗਏ? ਨਹੀਂ, ਉਹ ਤਾਂ ਕਿਸੇ ਨੇ ਇਹਦੇ ਬਾਰੇ ਪੁੱਛਿਆ ਸੀ, ਚੌਧਰੀ ਬਾਰੇ ਜਾਂ ਸਾਡੇ ਅਸਲ ਦੇ ਵਿੱਚ 2-3 ਲੀਡਰ ਜ਼ਰੂਰ ਗਏ ਹੈ, ਵਰਕਰ ਕੋਈ ਨਹੀਂ ਖੜਾ, ਲੋਕ ਉੱਥੇ ਖੜੇ ਹੈ। ਕਹਿੰਦਾ ਉਹ ਮੌਸਮ ਵਾਂਗੂ ਬਦਲ ਗਏ, ਅਸੀਂ ਰੁੱਖਾਂ ਵਾਂਗੂ ਖੜੇ ਰਹੇ। ਲੋਕ ਉਸੇ ਤਰ੍ਹਾਂ ਖੜੇ ਹੈ ਰੁੱਖਾਂ ਵਾਂਗੂ, ਲੋਕ ਪਾਰਟੀ ਦੀ ਮਦਦ ਕਰ ਰਹੇ ਹੈ। ਕਿਸੇ ਲੋਕਾਂ ਨੇ ਸਾਬਤ ਕਰਤਾ ਕਿ ਅਸੀਂ ਤੁਹਾਨੂੰ ਲੀਡਰ ਬਣਾਉਂਦੇ ਹੋ, ਤੁਸੀਂ ਸਾਨੂੰ ਵੋਟਰ ਨਹੀਂ ਬਣਾਉਂਦੇ। ਤੇ ਲੋਕ ਨੇ ਇਹ ਵੀ ਸਾਬਤ ਕਰਤਾ ਕਿ ਜੇ ਤੁਸੀਂ ਬਦਲੋਗੇ ਤਾਂ ਅਸੀਂ ਨਹੀਂ ਬਦਲਦੇ, ਅਸੀਂ ਆਪਣੀ ਪਾਰਟੀ ਔਰ ਸਮਾਜ ਔਰ ਲੋਕਾਂ ਦੀ ਬਿਹਤਰੀ ਵਾਸਤੇ ਖੜੇ ਆ। ਜਿਵੇਂ ਪੰਜਾਬ ਦੇ ਮੌਸਮ ਬਦਲ ਰਹੇ ਨੇ, ਉਵੇਂ ਜ਼ਿਕਰੀ ਸਿਆਸਤਦਾਨ ਵੀ ਬਦਲ ਰਹੇ ਨੇ। ਤੁਹਾਡੇ ਅਜ਼ੀਜ਼ ਰਹੇ ਦਲਵੀਰ ਸਿੰਘ ਗੋਲਡੀ, ਉਹ ਵੀ ਆਮ ਆਦਮੀ ਪਾਰਟੀ 'ਚ ਚਲੇ ਗਏ। ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਦੇ ਵੱਲੋਂ ਕੱਲ੍ਹ ਇੱਕ ਕੰਪੇਨ ਕਰੀ ਜਾ ਰਹੀ ਸੀ, ਕਹਿ ਰਹੇ ਸੀ ਕਿ ਦੂਜੀਆਂ ਪਾਰਟੀਆਂ ਨੂੰ ਲੀਡਰ ਹੀ ਨਹੀਂ ਮਿਲ ਰਹੇ, ਉਹ ਸਾਡੇ ਤੋਂ ਮੰਗ ਰਹੇ ਨੇ ਲੀਡਰ। ਭਗਵੰਤ ਮਾਨ ਕਹਿ ਰਿਹਾ ਸੀ ਇਹ, ਕਹਿੰਦੇ ਛੱਜ ਤਾਂ ਬੋਲੇ, ਛਾਨਣੀ ਵੀ ਬੋਲੇ। ਤੁਸੀਂ ਦੱਸੋ, ਇੱਥੇ ਬਾਈ ਇਲੈਕਸ਼ਨ ਆਈ, ਇਹਨਾਂ ਨੂੰ ਬੰਦਾ ਨਹੀਂ ਮਿਲਿਆ, ਇਹਨਾਂ ਨੇ ਕਾਂਗਰਸ 'ਚੋਂ ਰਿੰਕੂ ਲਿਆ। ਉਸ ਤੋਂ ਬਾਅਦ ਹੁਣ ਫੇਰ ਰਿੰਕੂ ਇਹਨਾਂ ਨੂੰ ਛੱਡ ਕੇ ਚਲੇ ਗਿਆ, ਫੇਰ ਬੰਦਾ ਨਹੀਂ ਮਿਲਿਆ, ਇਹਨਾਂ ਨੇ ਅਕਾਲੀਆਂ 'ਚੋਂ ਟੀਨੂ ਲਿਆ। ਆ ਹੁਸ਼ਿਆਰਪੁਰ ਦੇ ਵਿੱਚ ਇਹ ਚੱਬੇਵਾਲ ਨੂੰ ਕਾਂਗਰਸ 'ਚੋਂ ਲਿਆ ਕੇ ਖੜਾ ਕੀਤਾ ਹੈ। ਫਤਿਹਗੜ੍ਹ ਸਾਹਿਬ ਦੇ ਵਿੱਚ ਕਾਂਗਰਸ 'ਚੋਂ ਜੀਪੀ ਨੂੰ ਜਾ ਕੇ ਖੜਾ ਕੀਤਾ ਹੈ। ਮੈਂ ਪੁੱਛਣਾ ਚਾਹੁੰਦਾ ਹਾਂ ਕਿ ਬੰਦੇ ਤਾਂ ਤੁਹਾਨੂੰ ਨਹੀਂ ਮਿਲ ਰਹੇ, ਪਰ ਮੈਂ ਇਹ ਵੀ ਪੁੱਛਣਾ ਚਾਹੁੰਦਾ ਕਿ ਜਿਹੜੇ ਇਨਕਲਾਬ ਦੇ ਨਾਅਰੇ ਥੱਲੇ ਨੌਜਵਾਨ ਆਏ ਸੀ ਤੁਹਾਡੇ ਕੋਲ, ਜਿਨ੍ਹਾਂ ਨੇ ਆਪਣੇ ਘਰ ਦਾ ਤੇ ਲਾਤੇ, ਜਿਨ੍ਹਾਂ ਨੇ ਆਪਣੀ ਸਾਰਾ ਕੁਝ ਦਾ ਤੇ ਲਾ ਕੇ ਪਾਰਟੀ ਨੂੰ ਇਹ ਸਮਝ ਕੇ ਤਗੜਾ ਕੀਤਾ ਕਿ ਤੁਸੀਂ ਇਨਕਲਾਬੀ ਹੋ, ਉਹਨਾਂ ਨੂੰ ਕਿਉਂ ਨਹੀਂ ਟਿਕਟ? ਕਿਉਂ ਨੌਜਵਾਨਾਂ ਨੂੰ ਤੁਸੀਂ ਬਰਗਲਾ ਕੇ ਪਿੱਛੇ ਤਾਂ ਲਾਇਆ, ਲੇਕਿਨ ਟਿਕਟਾਂ ਨਹੀਂ? ਟਿਕਟਾਂ ਤੁਸੀਂ ਫੇਰ ਬਾਹਰ ਤੋਂ ਲਿਆ ਕੇ ਦਿੰਦੇ ਹੋ। ਤੁਸੀਂ ਪਹਿਲਾਂ ਕਹਿੰਦੇ ਸੀ ਅਸੀਂ ਤਾਂ ਫੜੀ ਵਾਲੇ ਨੂੰ ਵੀ ਐਮਐਲਏ ਮੰਤਰੀ ਬਣਾ ਦਿੰਦੇ, ਹੁਣ ਕਿਉਂ ਨਹੀਂ ਦਿੱਤੀ ਉਹਨਾਂ ਨੂੰ ਟਿਕਟਾਂ ਜਿਹੜੇ ਤੁਹਾਡੇ ਪਿੱਛੇ ਲੱਗੇ ਹੋਏ ਸੀ? ਇਹਨਾਂ ਦੀਆਂ ਇਹ ਕਹਿੰਦੇ ਸੀ ਅਸੀਂ ਕਿਸੇ ਨਾਲ ਅਲਾਇੰਸ ਨਹੀਂ ਕਰਦੇ, ਹੁਣ ਕਾਂਗਰਸ ਨਾਲ ਵੀ ਕੀਤਾ ਹੋਇਆ, ਇਹ ਇੰਡੀਆ ਅਲਾਇੰਸ ਵਿੱਚ ਵੀ ਹੈਗੇ। ਇਹ ਕਹਿੰਦੇ ਸੀ ਅਸੀਂ ਬਾਹਰੋਂ ਬੰਦਾ ਨਹੀਂ ਲਿਆਉਂਦੇ, ਇਹ ਕਹਿੰਦੇ ਸੀ ਅਸੀਂ VIP ਕਲਚਰ ਖਤਮ ਕਰ ਦਾਂਗੇ, ਇਹ ਕਹਿੰਦੇ ਜੀ ਅਸੀਂ ਕਰਪਸ਼ਨ ਨਹੀਂ ਕਰਾਂਗੇ। ਇੱਥੇ ਦੁਨੀਆ ਭਰ ਦੀ ਕਰਪਸ਼ਨ ਹੋ ਰਹੀ, ਦੁਨੀਆ ਭਰ ਦੇ ਨਸ਼ੇ ਵਿਕ ਰਹੇ। ਕਿਹੜੀ ਆਈਡੀਓਲੋਜੀ ਪਰ ਭਗਵੰਤ ਮਾਨ ਖੜਾ ਹੈ? ਕਰ ਕਿਆ ਰਿਹਾ ਹੈ? ਮੈਂ ਪਹਿਲਾਂ ਕਿਹਾ ਸੀ ਸ਼ਰਾਬੀ ਨੂੰ ਤਾਂ ਕੋਈ ਨਿਆਣਾ ਨਹੀਂ ਫੜਾਉਂਦਾ, ਆਪਾਂ ਪੰਜਾਬ ਸਾਂਭੀ ਜਾਂਦੇ ਹਾਂ। ਤੇ ਅੱਜ ਪੰਜਾਬ ਦਾ ਇੰਨਾ ਬੜਾ ਨੁਕਸਾਨ ਹੋ ਗਿਆ, ਪਿਛਲੇ 2 ਸਾਲ ਕਾਲੇ ਅੱਖਰਾਂ 'ਚ ਲਿਖਣ ਵਾਲੇ ਸਾਲ ਬਣ ਗਏ ਆ। ਤੇ ਜੇ ਇਹ ਹੋਰ ਥੋੜ੍ਹੀ ਦੇਰ ਰਹਿ ਗਏ ਤਾਂ ਇਹ ਪੰਜਾਬ ਨੂੰ ਬਿਲਕੁਲ ਮਲੀਆ ਮੇਟ ਕਰ ਦੇਣਗੇ। ਮੈਂ ਇਹ ਦੱਸ ਰਿਹਾ ਤੁਹਾਨੂੰ ਕਿ ਆਹ 4 ਤਰੀਕ ਲੰਘਣੀ ਹੈ, 2 ਮਹੀਨੇ ਦੇ ਵਿੱਚ ਇਹ ਜਿਹੜੀ ਸਰਕਾਰ ਹੈ ਚਲਦੀ ਹੋ ਜਾਣੀ ਹੈ, ਗਿਰ ਜਾਣੀ ਹੈ। ਪੰਜਾਬ ਦੇ ਪੁੱਤਾਂ ਦੇ ਉੱਪਰ NSA ਲੱਗ ਗਈ, ਪੰਜਾਬ ਦੇ ਪੁੱਤਾਂ ਨੂੰ ਡਿਬਰੂਗੜ੍ਹ ਦੇ ਵਿੱਚ ਭੇਜ ਦਿੱਤਾ ਗਿਆ, ਜੇਲ੍ਹਾਂ ਭਰ ਦਿੱਤੀਆਂ ਗਈਆਂ ਲਗਾਤਾਰ। ਮਾਹੌਲ ਫੇਰ ਉਹੀ 84 ਤੋਂ ਲੈ ਕੇ 95 ਤੱਕ ਦਾ ਜੋ ਦੌਰ ਪੰਜਾਬ ਨੇ ਦੇਖਿਆ, ਉਹ ਸਾਹਮਣੇ ਹੂ ਖੜਾ ਕਰ ਦਿੱਤਾ। ਇਹ ਉਸ ਮਾਹੌਲ ਦੇ ਵਿੱਚੋਂ ਕਿਵੇਂ ਗੁਜ਼ਰੇ? ਪੰਜਾਬ ਦੇ ਲੋਕ ਸੱਚੀ ਮੁੱਚੀ ਇਹਨਾਂ ਨੂੰ ਸੱਚੇ ਸਮਝ ਕੇ ਗੱਲਾਂ ਵਿੱਚ ਆ ਗਏ। ਇਹਨਾਂ ਨੇ ਲੋਕਾਂ ਨੂੰ ਬੜਾ ਭਾਰੀ ਧੋਖਾ ਦਿੱਤਾ ਹੈ। ਕਿਸਾਨੀ ਨੂੰ ਇਹ ਕਹਿੰਦਾ ਜੀ ਮੈਂ ਕਿਸਾਨ ਦਾ ਪੁੱਤ ਹੈ, ਤੁਸੀਂ ਮੈਨੂੰ ਜਿਤਾਓ। ਜਿੰਨਾ ਕਿਸਾਨੀ ਦਾ ਨੁਕਸਾਨ ਭਗਵੰਤ ਮਾਨ ਨੇ ਕੀਤਾ ਕਦੇ ਕਿਸੇ ਨੇ ਨਹੀਂ ਕੀਤਾ। 12,000 ਮੁਆਵਜ਼ਾ ਹੁੰਦਾ ਸੀ, ਮੈਂ 2-3 ਮਹੀਨੇ ਮੁੱਖ ਮੰਤਰੀ ਰਿਹਾ, 17,000 ਕਰਕੇ 17,000 ਦਾ ਜਿੰਨਾ ਨਰਮਾ ਮਾਲ ਵਿੱਚ ਖਰਾਬ ਹੋਇਆ ਸੀ ਸਭ ਨੂੰ ਮੁਆਵਜ਼ਾ 17,000 ਪਲੱਸ 10% ਉਹਨਾਂ ਦੇ ਚੋਗਿਆਂ ਨੂੰ ਲੇਬਰ ਨੂੰ ਵੀ ਦਿੱਤਾ। ਤੇ ਇਸ ਬੰਦੇ ਨੇ ਕਿਹਾ ਸੀ ਮੈਂ ਮੁਰਗੀਆਂ ਦੇ ਵੀ ਦੇਵਾਂਗਾ, ਆਂਡਿਆਂ ਦੇ ਵੀ ਦੇਵਾਂਗਾ। 5 ਰੁਪਏ ਕਿਸੇ ਦੇ ਹੱਥ ਤੇ ਮੁਆਵਜ਼ਾ ਨਹੀਂ ਰੱਖਿਆ। ਮੁਆਵਜ਼ਾ 17,000 ਤੋਂ ਘਟਾ ਕੇ 6700 ਕਰਤਾ। ਕਿਸਾਨਾਂ ਦੀ ਉਹ ਕਟਾਈ ਕੀਤੀ ਹੈ ਇਹਨੇ।
ਹਰਿਆਣੇ ਚੋਂ ਆ ਕੇ ਇੱਧਰ ਗੋਲੀਆਂ ਚਲਾਈਆਂ, ਜੀ ਸਾਡੇ ਕਿਸਾਨ ਮਾਰਿਆ ਗਿਆ, ਸਾਡੇ ਉੱਥੇ ਨੌਜਵਾਨ ਔਰ ਕਿਸਾਨ ਫੱਟੜ ਹੋਏ, ਕਿਸੇ ਤੇ ਇਹਨੇ ਕੋਈ ਕਾਰਵਾਈ ਨਹੀਂ ਕੀਤੀ। ਜੀ ਸਿੱਖੀ ਦੇ ਖਿਲਾਫ ਇਹ ਕਹਿੰਦਾ ਸੀ ਮੈਂ ਸਿੱਖ ਹਾਂ। ਇਹਨੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਗ੍ਰੰਥੀ ਦੱਸਿਆ। ਇਹਨੇ SGPC ਦਾ ਐਕਟ ਅਮੈਂਡ ਕੀਤਾ, ਜਿਹੜਾ ਅੱਜ ਤੱਕ ਨਾ ਕਾਂਗਰਸ ਕਰ ਸਕੀ, ਨਾ BJP ਕਰ ਸਕੀ, ਨਾ ਅੰਗਰੇਜ਼ ਕਰ ਸਕੇ। ਔਰ ਇਹ ਸੰਧੀ ਸੀ ਕਿ SGPC ਦਾ ਜਿਹੜਾ 1925 ਦਾ ਸਿੱਖ ਐਕਟ ਹੈ ਉਹਨੂੰ ਤੁਸੀਂ ਅਮੈਂਡ ਨਹੀਂ ਕਰ ਸਕਦੇ ਬਿਨਾਂ ਕੌਨਫੀਡੈਂਸ ਲਏ ਵੇ SGPC ਨੂੰ ਜਾਂ ਸਿੱਖ ਕੌਮ ਨੂੰ। ਇਸ ਨੇ ਲੋਕਾਂ ਦੇ ਨਾਲ ਗਰਦਾਰੀ ਕੀਤੀ, ਸਿੱਖਾਂ ਦੇ ਨਾਲ, ਸਿੱਖਾਂ ਦੇ ਕਾਨੂੰਨ ਨੂੰ ਇਹਨੇ ਅਮੈਂਡ ਕੀਤਾ। ਅਜਿਹੇ ਬੰਦੇ ਨੂੰ ਕਿਆ ਰਗੜ ਕੇ ਫੋੜੇ ਪਰ ਲਾਣਾ? ਕਿੱਧਰ ਦਾ ਇਹ ਸਿੱਖ ਹੈ, ਕਿੱਧਰ ਦਾ ਇਹ ਕਿਸਾਨ ਹੈ? ਇਹ ਦੁਸ਼ਮਣ ਹੈ ਇਹਨਾਂ ਜਮਾਤਾਂ ਦਾ। ਇਸ ਬੰਦੇ ਦਾ ਕਿਆ ਦੀਨ ਧਨ ਮੈਂ ਮੈਨੂੰ ਨਹੀਂ ਪਤਾ, ਲੇਕਿਨ ਇਹ ਸਿੱਖ ਨਹੀਂ ਹੈ, ਇਹ ਕਿਸਾਨ ਨਹੀਂ ਹੈ, ਇਹ ਪੰਜਾਬ ਵਿਰੋਧੀ ਬੰਦਾ ਹੈ। ਤੁਸੀਂ ਕਹਿ ਰਹੇ ਹੋ ਕਿ ਸਿੱਖ ਨਹੀਂ, ਕਿਸਾਨ ਨਹੀਂ, ਪਰ ਮੁੱਖ ਮੰਤਰੀ ਸਾਹਿਬ ਤਾਂ ਇਹ ਕਹਿੰਦੇ ਕਿ ਅਸੀਂ ਰਾਤ ਨੂੰ 2-2 ਵਜੇ ਤੱਕ ਮੀਟਿੰਗਾਂ ਕਰਵਾਉਂਦੇ ਰਹੇ ਹਾਂ ਕਿਸਾਨਾਂ ਦੀਆਂ। ਅੱਜ ਤੱਕ ਕਿਹੜਾ ਮੁੱਖ ਮੰਤਰੀ ਜਿਹੜਾ ਰਾਤ ਨੂੰ 2-2 ਵਜੇ ਤੱਕ ਉੱਠਦਾ ਰਿਹਾ? ਹਾਲਾਂਕਿ ਅਸੀਂ ਤੁਹਾਨੂੰ ਦੇਖਦੇ ਰਹੇ ਹਾਂ, ਤੁਸੀਂ ਚੱਲਦੇ ਫਿਰਦੇ ਰਹੇ ਹੋਗੇ। ਉਹ ਕਹਿੰਦਾ ਜੀ ਮੈਂ ਵਕੀਲ ਬਣਿਆ, ਇਹੀ ਕਹਿੰਦਾ ਕਿਸਾਨਾਂ ਦਾ। ਇਹੋ ਜਿਹੇ ਮਾੜੇ ਵਕੀਲ ਤੇ ਕਿਆ ਕਰਾਉਣਾ ਹੈ ਜਿਹੜਾ ਸਾਰੇ ਕੇਸ ਹਾਰ ਜਾਵੇ? ਉਹ ਇਹੋ ਜਿਹੇ ਵਕੀਲ ਨੂੰ ਕਰਨਾ ਚਾਹੀਦਾ ਹੈ। ਅਜਿਹੇ ਮੀਡੀਏਟਰ, ਇਹੋ ਜਿਹੇ ਲੀਡਰ ਤੋਂ ਕਿਆ ਕਰਾਉਣਾ ਜਿਹੜਾ ਆਪਣੇ ਬੰਦਿਆਂ ਪਰ ਤਾਂ ਚਲਵਾਵੇ ਗੋਲੀਆਂ, ਉਹਨਾਂ ਨੂੰ ਕਰੇ ਫੱਟੜ, ਉਹਨਾਂ ਪਰ ਅਥਰੂ ਗੈਸ ਚੱਲੇ ਤੇ ਦੂਜਿਆਂ ਤੇ ਕੋਈ ਕਾਰਵਾਈ ਨਾ ਬਾਈ ਨਾ ਕਰੇ। ਜਿਹੜਾ ਜਲੰਧਰ ਸੀਟ ਆ, ਇਸ ਨੂੰ ਕਾਫੀ ਹੌਟ ਸੀਟ ਮੰਨਿਆ ਗਿਆ। ਜਦੋਂ ਬਾਈ ਇਲੈਕਸ਼ਨ ਹੋਈ ਉਦੋਂ ਚੌਧਰੀ ਪਰਿਵਾਰ ਤੁਹਾਡੇ ਨਾਲ ਹਿੱਕ ਠੋਕ ਕੇ ਖੜਾ ਸੀ, ਚੌਧਰੀ ਪਰਿਵਾਰ ਨੂੰ ਟਿਕਟ ਦਿੱਤੀ ਗਈ। ਇਸ ਵਾਰ ਜਿਹੜਾ ਕਿ ਉਹ ਵੀ ਬਦਲ ਚੁੱਕੇ ਨੇ। ਨਹੀਂ, ਚੌਧਰੀ ਪਰਿਵਾਰ ਦੇ ਨਾਲ ਮੈਂ ਖੜਾ ਸੀ ਹਿੱਕ ਠੋਕ ਕੇ ਜਦੋਂ ਉਹਨਾਂ ਨੂੰ ਟਿਕਟ ਮਿਲੀ। ਮੌਕੇ ਦੀ ਸਰਕਾਰ ਨੂੰ ਕਿਵੇਂ ਦੇਖਦੇ ਹੋ? ਜਿਹੜੇ ਵੱਡੇ ਵੱਡੇ ਵਾਅਦੇ ਗਰੰਟੀਆਂ ਦੇ ਕੇ ਸਰਕਾਰ ਆਈ, ਉਹ ਗਰੰਟੀਆਂ ਦੇ ਵਿੱਚੋਂ ਕਿੰਨੀਆਂ ਗਰੰਟੀਆਂ ਪੂਰੀਆਂ ਹੋਈਆਂ? ਕਿਉਂਕਿ ਤੁਸੀਂ ਇੱਕ ਚੋਣ ਕੰਪੇਨ ਕਰ ਰਹੇ ਹੋ, ਲੋਕਾਂ ਦੇ ਵਿੱਚ ਵਿਚਰਦੇ ਹੋ। 26 ਜਨਵਰੀ ਦਾ ਤੇ 15 ਅਗਸਤ ਦਾ ਇੱਕ ਐਸਾ ਦਿਨ ਹੁੰਦਾ ਸੰਵਿਧਾਨ ਦਾ ਜਦੋਂ ਮੁੱਖ ਮੰਤਰੀ ਸਟੇਜ ਤੇ ਖੜ ਕੇ ਆਪਣੀਆਂ ਸਰਕਾਰ ਦੀਆਂ ਉਪਲਬਧੀਆਂ ਗਿਣਾਉਂਦਾ ਹੈ। ਪਰ ਮੁੱਖ ਮੰਤਰੀ ਕੋਲ ਕੋਈ ਸਰਕਾਰ ਦੀ ਉਪਲਬਧੀ ਗਿਣਾਉਣ ਨੂੰ ਹੈ ਹੀ ਨਹੀਂ ਸੀ, ਉਹ ਆਪਣੀ ਉਪਲਬਧੀ ਗਿਣਾਉਣ ਲੱਗ ਗਿਆ। ਕਹਿੰਦਾ ਜੀ ਮੇਰੇ ਖੁਸ਼ੀ ਆਉਣ ਵਾਲੀ ਹੈ। ਉਹ ਯਾਰ ਤੂੰ ਸਰਕਾਰ ਦੀ ਗੱਲ ਕਰ। ਥੋੜੇ ਦਿਨਾਂ ਬਾਅਦ ਉਹਦੇ ਬੱਚਾ ਹੋਇਆ ਤਾਂ ਮੈਨੂੰ ਪੱਤਰਕਾਰ ਕਹਿੰਦੇ ਬਈ ਜੀ ਉਹਨਾਂ ਦੇ ਬੱਚਾ ਹੋਇਆ, ਤੁਹਾਡਾ ਕਿਆ ਕਹਿਣਾ? ਮੈਂ ਕਿਹਾ ਜੀ ਉਹਨਾਂ ਨੇ ਐਲਾਨ ਕੀਤਾ ਸੀ ਕਿ ਬੱਚਾ ਹੋਣਾ ਹੈ ਤੇ ਅੱਜ ਬੱਚਾ ਹੋਇਆ, ਮੈਂ ਉਹਨਾਂ ਨੂੰ ਵਧਾਈ ਦੇਣਾ। ਪਰ 2 ਸਾਲ ਤੋਂ ਪਹਿਲੇ ਹੀ ਐਲਾਨ ਹੈ ਜਿਹੜਾ ਉਹਨਾਂ ਦਾ ਪੂਰਾ ਹੋਇਆ, ਹੋਰ ਤਾਂ ਕੁਝ ਕੀਤਾ ਨਹੀਂ। ਕਿ ਤੁਸੀਂ ਕਹਿੰਦੇ ਹੋ ਕਿ ਆਮ ਆਦਮੀ ਨੇ ਕੀ ਕੀਤਾ? ਇਹਨਾਂ ਨੇ 2 ਸਾਲ ਦੇ ਵਿੱਚ ਨੁਕਸਾਨ ਕੀਤਾ ਪੰਜਾਬ ਦਾ। 80,000 ਕਰੋੜ ਕਰਜ਼ਾ ਲੈ ਲਿਆ, 1 ਰੁਪਈਆ ਥੱਲੇ ਕਿਤੇ ਲੱਗਿਆ ਵਾ ਨਹੀਂ ਲੱਗਦਾ। ਇਸ ਕਰਕੇ ਇਹਨਾਂ ਨੇ ਸਾਡੇ ਪੈਸੇ ਜਹਾਜ਼ਾਂ ਦੇ ਧੂਏ 'ਚ ਰੋਲਤੇ। ਇਹਨਾਂ ਨੇ ਆਮ ਆਦਮੀ ਪਾਰਟੀ ਦੀ ਮਸ਼ਹੂਰੀਆਂ ਕਰਨ ਵਾਸਤੇ ਸਾਡਾ ਪੈਸਾ ਖਤਮ ਕਰਤਾ। ਇਹ ਲੋਕ ਕਿਸੇ ਤਰ੍ਹਾਂ ਵੀ ਪੰਜਾਬ ਦੇ ਪ੍ਰਸ਼ਾਸਕ ਰਾਜੇ ਜਾਂ ਮੁੱਖ ਮੰਤਰੀ ਰਹਿਣ ਦੇ ਕਾਬਿਲ ਨਹੀਂ ਹੈ। ਜਿਹੜੇ ਕਹਿੰਦੇ ਸੀ ਖੜਾਂਗੇ ਨਾ ਤੇਰੇ ਛੱਡ ਕੇ ਮੈਦਾਨ ਭੱਜ ਗਏ, ਤੁਸੀਂ ਵੀ ਪਿਛਲੀ ਇੰਟਰਵਿਊ ਦੇ ਵਿੱਚ ਇੱਕ ਜ਼ਿਕਰ ਕੀਤਾ, ਉਹ ਕਿਹੜੇ ਬੰਦੇ ਸੀ ਜਿਹੜੇ ਮੈਦਾਨ ਛੱਡ ਕੇ ਭੱਜ ਗਏ? ਮੌਸਮ ਵਾਂਗੂ ਬਦਲ ਗਏ, ਅਸੀਂ ਰੁੱਖਾਂ ਵਾਂਗੂ ਖੜੇ ਰਹੇ। ਲੋਕ ਉਸੇ ਤਰ੍ਹਾਂ ਖੜੇ ਆ ਰੁੱਖਾਂ ਵਾਂਗੂ, ਲੋਕ ਪਾਰਟੀ ਦੀ ਮਦਦ ਕਰ ਰਹੇ ਆ। ਜਿਵੇਂ ਪੰਜਾਬ ਦੇ ਮੌਸਮ ਬਦਲ ਰਹੇ ਨੇ, ਉਵੇਂ ਜ਼ਿਕਰੀ ਸਿਆਸਤਦਾਨ ਵੀ ਬਦਲ ਰਹੇ ਨੇ। ਤੁਹਾਡੇ ਅਜ਼ੀਜ਼ ਰਹੇ ਦਲਵੀਰ ਸਿੰਘ ਗੋਲਡੀ, ਉਹ ਵੀ ਆਮ ਆਦਮੀ ਪਾਰਟੀ ਚਲੇ ਗਏ। ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਦੇ ਵੱਲੋਂ ਕੱਲ ਇੱਕ ਕੰਪੇਨ ਕਰੀ ਜਾ ਰਹੀ ਸੀ, ਕਹਿ ਰਹੇ ਸੀ ਕਿ ਦੂਜੀਆਂ ਪਾਰਟੀਆਂ ਨੂੰ ਲੀਡਰ ਹੀ ਨਹੀਂ ਮਿਲ ਰਹੇ, ਉਹ ਸਾਡੇ ਤੋਂ ਮੰਗ ਰਹੇ ਨੇ ਲੀਡਰ। ਕਹਿੰਦੇ ਛੱਜ ਤਾਂ ਬੋਲੇ, ਛਾਨਣੇ ਵੀ ਬੋਲੇ। ਤੁਸੀਂ ਦੱਸੋ, ਇੱਥੇ ਬਾਈ ਇਲੈਕਸ਼ਨ ਆਈ, ਇਹਨਾਂ ਨੂੰ ਬੰਦਾ ਨਹੀਂ ਮਿਲਿਆ, ਇਹਨਾਂ ਨੇ ਕਾਂਗਰਸ ਚੋਂ ਰਿੰਕੂ ਲਿਆ। ਉਸ ਤੋਂ ਬਾਅਦ ਹੁਣ ਫੇਰ ਰਿੰਕੂ ਇਹਨਾਂ ਨੂੰ ਛੱਡ ਕੇ ਚਲੇ ਗਿਆ, ਫੇਰ ਬੰਦਾ ਨਹੀਂ ਮਿਲਿਆ, ਇਹਨਾਂ ਨੇ ਅਕਾਲੀਆਂ ਚੋਂ ਰਿੰਕੂ ਲਿਆ। ਮੈਂ ਪਹਿਲਾਂ ਕਿਹਾ ਸੀ ਸ਼ਰਾਬੀ ਨੂੰ ਤਾਂ ਕੋਈ ਨਿਆਣਾ ਨਹੀਂ ਫੜਾਉਂਦਾ, ਆਪਾਂ ਪੰਜਾਬ ਸਾਂਭੀ ਜਾਂਦੇ ਹਾਂ। ਤੇ ਅੱਜ ਪੰਜਾਬ ਦਾ ਇੰਨਾ ਬੜਾ ਨੁਕਸਾਨ ਹੋ ਗਿਆ, ਪਿਛਲੇ 2 ਸਾਲ ਕਾਲੇ ਅੱਖਰਾਂ 'ਚ ਲਿਖਣ ਵਾਲੇ ਸਾਲ ਬਣ ਗਏ ਆ। ਤੇ ਜੇ ਇਹ ਹੋਰ ਥੋੜੀ ਦੇਰ ਰਹਿ ਗਏ ਤਾਂ ਇਹ ਪੰਜਾਬ ਨੂੰ ਬਿਲਕੁਲ ਮਲੀਆ ਮੀਟ ਕਰ ਦੇਣਗੇ। ਇਹਨਾਂ ਨੇ ਲੋਕਾਂ ਨੂੰ ਬੜਾ ਭਾਰੀ ਧੋਖਾ ਦਿੱਤਾ ਹੈ। ਕਿਸਾਨੀ ਨੂੰ ਇਹ ਕਹਿੰਦਾ ਜੀ ਮੈਂ ਕਿਸਾਨ ਦਾ ਪੁੱਤ, ਤੁਸੀਂ ਮੈਨੂੰ ਜਿਤਾਓ। ਜਿੰਨਾ ਕਿਸਾਨੀ ਦਾ ਨੁਕਸਾਨ ਭਗਵੰਤ ਮਾਨ ਨੇ ਕੀਤਾ ਕਦੇ ਕਿਸੇ ਨੇ ਨਹੀਂ ਕੀਤਾ। ਤੇ ਇਸ ਬੰਦੇ ਨੇ ਕਿਹਾ ਸੀ ਮੈਂ ਮੁਰਗੀਆਂ ਦੇ ਵੀ ਦੇਵਾਂਗਾ, ਆਂਡਿਆਂ ਦੇ ਵੀ ਦੇਵਾਂਗਾ।
5 ਰੁਪਏ ਕਿਸੇ ਦੇ ਹੱਥ ਦੇ ਮੁਆਵਜ਼ਾ ਨਹੀਂ ਰੱਖਿਆ। ਮੁਆਵਜ਼ਾ 17,000 ਤੋਂ ਘਟਾ ਕੇ 6700 ਕਰਤਾ। ਸਿੱਖੀ ਦੇ ਖਿਲਾਫ ਇਹ ਕਹਿੰਦਾ ਸੀ ਮੈਂ ਸਿੱਖ ਹਾਂ। ਇਹਨੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਗ੍ਰੰਥੀ ਦੱਸਿਆ। ਸਿੱਖਾਂ ਦੇ ਕਾਨੂੰਨ ਨੂੰ ਇਹਨੇ ਅਮੈਂਡ ਕੀਤਾ। ਅਜਿਹੇ ਬੰਦੇ ਨੂੰ ਕਿਆ ਰਗੜ ਕੇ ਫੋੜੇ ਪਰ ਲਾਣਾ, ਕਿੱਧਰ ਦਾ ਇਹ ਸਿੱਖ ਹੈ? ਸਿਰ ਤੇ ਤਾਜ ਵੇਖਣ ਨੂੰ ਜਵਾਨਾ ਰੁਕ ਗਿਆ ਏ, ਫਿਰ ਉਹੀ ਪਰਵਾਜ਼ ਵੇਖਣ ਨੂੰ। ਤਾਂ ਵਾਕਈ ਜਿਹੜਾ ਕਿ ਜਵਾਨਾ ਇੱਕ ਸਮੇਂ ਦੇ ਲਈ ਰੁਕ ਗਿਆ ਸੀ ਕਿ ਸਰਦਾਰ ਚਰਨਜੀਤ ਸਿੰਘ ਚੰਨੀ ਜਿਹੜੇ ਕਿ ਸਾਬਕਾ ਮੁੱਖ ਮੰਤਰੀ ਨੇ, ਫਿਰ ਕਦੋਂ ਲੋਕਾਂ ਦੇ ਵਿੱਚ ਵਿਚਰਨਗੇ, ਕਦੋਂ ਜਿਹੜਾ ਕਿ ਸਾਡੇ ਮੁੱਦਿਆਂ ਦੀ ਗੱਲ ਕਰਨਗੇ। ਤਾਂ ਸਾਡੇ ਨਾਲ ਅੱਜ ਸਾਬਕਾ CM ਮੌਜੂਦ ਨੇ। ਚੰਨੀ ਸਾਹਿਬ ਬਹੁਤ ਸਵਾਗਤ ਆ। ਵਾਹਿਗੁਰੂ ਜੀ ਕਾ ਖਾਲਸਾ। ਧੰਨਵਾਦ। ਜਿਵੇਂ ਮੈਂ ਸ਼ੁਰੂਆਤ ਦੇ ਵਿੱਚ ਕਿਹਾ ਕਿ ਕਲੇਜੇ ਤੀਰ ਵੇਖਣ ਨੂੰ, ਸਿਰ ਤੇ ਤਾਜ ਵੇਖਣ ਨੂੰ ਜਵਾਨਾ ਰੁਕ ਗਿਆ ਏ, ਫਿਰ ਉਹੀ ਪਰਵਾਜ਼ ਵੇਖਣ ਨੂੰ। ਵਾਕਈ ਜਵਾਨਾ ਰੁਕ ਗਿਆ ਸੀ ਇੱਕ ਸਮੇਂ ਦੇ ਲਈ। ਪਰਮਾਤਮਾ ਦੀ ਮੌਜ ਹੁੰਦੀ ਹੈ, ਉਹ ਜਿੱਥੇ ਰੱਖਦਾ ਉੱਥੇ ਬੰਦੇ ਨੂੰ ਰਹਿਣਾ ਚਾਹੀਦਾ। ਤਾਂ ਇੱਕ ਵਾਰ ਜ਼ਰੂਰ ਹਾਰ ਦੇ ਕਾਰਨ ਔਰ ਕੰਮ ਨਹੀਂ ਸੀ ਲੋਕਾਂ ਵਾਸਤੇ, ਲੇਕਿਨ ਮੈਂ ਫਿਰ ਵੀ ਲੋਕਾਂ 'ਚ ਵਿਚਰਦਾ ਰਿਹਾ ਅਤੇ ਅੱਜ ਫਿਰ ਮੌਕਾ ਲੋਕ ਔਰ ਪਰਮਾਤਮਾ ਵੱਲੋਂ ਦਿੱਤਾ ਜਾ ਰਿਹਾ ਅਤੇ ਇਲੈਕਸ਼ਨ ਦਾ ਟਿਕਟ ਮਿਲਿਆ। ਜਲੰਧਰ ਵਿੱਚ ਆਇਆ, ਵੱਡਾ ਉਤਸ਼ਾਹ ਜਿਹੜਾ ਹੈ ਲੋਕਾਂ ਦਾ ਦੇਖਣ ਨੂੰ ਮਿਲ ਰਿਹਾ ਇੱਥੇ, ਅਤੇ ਲੋਕ ਆਪ ਉਮੜ ਕੇ ਮੀਟਿੰਗਾਂ ਕਰਾ ਰਹੇ। ਮੇਰੀ ਇਲੈਕਸ਼ਨ ਲੋਕ ਹੀ ਚਲਾ ਰਹੇ, ਮੈਂ ਨਹੀਂ ਚਲਾ ਰਿਹਾ, ਅਤੇ ਵੱਡੇ ਪੱਧਰ 'ਤੇ ਮੈਨੂੰ ਰੁਝਾਨ ਦਿਖ ਰਿਹਾ। ਚੰਨੀ ਸਾਹਿਬ, ਜਿਹੜਾ ਜਲੰਧਰ ਸੀਟ ਆ, ਇਸ ਨੂੰ ਕਾਫੀ ਹੌਟ ਸੀਟ ਮੰਨਿਆ ਗਿਆ। ਜਦੋਂ ਬਾਈ ਇਲੈਕਸ਼ਨ ਹੋਈ ਉਦੋਂ ਚੌਧਰੀ ਪਰਿਵਾਰ ਤੁਹਾਡੇ ਨਾਲ ਹਿੱਕ ਠੋਕ ਕੇ ਖੜਾ ਸੀ। ਚੌਧਰੀ ਪਰਿਵਾਰ ਨੂੰ ਟਿਕਟ ਦਿੱਤੀ ਗਈ। ਇਸ ਵਾਰ ਜਿਹੜਾ ਕਿ ਉਹ ਵੀ ਬਦਲ ਚੁੱਕੇ ਨੇ। ਇਹ ਚੌਧਰੀ ਪਰਿਵਾਰ ਦੇ ਨਾਲ ਮੈਂ ਖੜਾ ਸੀ ਇੱਕ ਠੋਕ ਕੇ। ਜਦੋਂ ਉਹਨਾਂ ਨੂੰ ਟਿਕਟ ਮਿਲੀ ਤਾਂ ਉਹਨਾਂ ਨੇ ਮੈਨੂੰ ਕਿਹਾ ਸੀ ਕਿ ਅਸੀਂ ਤੁਹਾਡੇ ਘਰ ਆਉਣਾ ਹੈ ਤੁਹਾਨੂੰ ਕਹਿਣ ਵਾਸਤੇ। ਮੈਂ ਕਿਹਾ ਵੀ ਤੁਹਾਨੂੰ ਆਉਣ ਦੀ ਕੀ ਲੋੜ ਹੈ, ਤੁਹਾਨੂੰ ਪਾਰਟੀ ਨੇ ਟਿਕਟ ਦੇ ਦਿੱਤੀ, ਮੈਂ ਆ ਰਿਹਾ। ਅਤੇ ਮੈਂ ਇੱਥੇ ਆ ਕੇ ਉਹਨਾਂ ਦੀ ਪੂਰੀ ਮਦਦ ਕੀਤੀ। ਲੇਕਿਨ ਉਹ ਕਿਸੇ ਮੈਨੂੰ ਇਹ ਲੱਗਦਾ ਕਿ ਉਹ ਸਿਰਫ ਇੰਨਾ ਹੀ ਚਾਹੁੰਦੇ ਕਿ ਉਹਨਾਂ ਦੇ ਪਰਿਵਾਰ ਵਿੱਚ ਹੀ ਸਭ ਕੁਝ ਰਹੇ। ਉਹਨਾਂ ਦੇ ਪਰਿਵਾਰ 'ਚ ਇੱਕ MLA ਹੈਗਾ ਅਤੇ MP ਵੀ ਪਹਿਲਾਂ ਰਿਹਾ, ਅਤੇ ਹੁਣ ਮਾਤਾ ਜੀ ਬਜ਼ੁਰਗ ਵੀ ਹੋ ਗਏ ਹੈ। ਸੋ ਜ਼ਰੂਰੀ ਨਹੀਂ ਸੀ ਕਿ ਉਹਨਾਂ ਨੂੰ ਟਿਕਟ ਮਿਲਦਾ। ਉਹਨਾਂ ਨੂੰ ਇਹ ਰੀਕਨਸਾਈਲ ਕਰਨਾ ਚਾਹੀਦਾ ਸੀ ਅਤੇ ਅੱਗੇ ਵਧਣਾ ਚਾਹੀਦਾ ਸੀ। ਚੰਨੀ ਸਾਹਿਬ, ਮੌਕੇ ਦੀ ਸਰਕਾਰ ਨੂੰ ਕਿਵੇਂ ਦੇਖਦੇ ਹੋ? ਜਿਹੜੇ ਵੱਡੇ ਵੱਡੇ ਵਾਅਦੇ ਗਰੰਟੀਆਂ ਦੇ ਕੇ ਸਰਕਾਰ ਆਈ, ਉਹ ਗਰੰਟੀਆਂ ਦੇ ਵਿੱਚੋਂ ਕਿੰਨੀਆਂ ਗਰੰਟੀਆਂ ਪੂਰੀਆਂ ਹੋਈਆਂ? ਕਿਉਂਕਿ ਤੁਸੀਂ ਇੱਕ ਚੋਣ ਕੰਪੇਨ ਕਰ ਰਹੇ ਹੋ, ਲੋਕਾਂ ਦੇ ਵਿੱਚ ਵਿਚਰਦੇ ਹੋ। ਪਿਛਲੀ 26 ਜਨਵਰੀ ਨੂੰ ਮੈਂ ਦੇਖਿਆ ਸੀ ਕਿ 26 ਜਨਵਰੀ ਦਾ ਅਤੇ 15 ਅਗਸਤ ਦਾ ਇੱਕ ਐਸਾ ਦਿਨ ਹੁੰਦਾ ਸੰਵਿਧਾਨ ਦਾ, ਜਦੋਂ ਮੁੱਖ ਮੰਤਰੀ ਸਟੇਜ 'ਤੇ ਖੜ੍ਹ ਕੇ ਆਪਣੀਆਂ ਸਰਕਾਰ ਦੀਆਂ ਉਪਲਬਧੀਆਂ ਗਿਣਾਉਂਦਾ। ਪਰ ਮੁੱਖ ਮੰਤਰੀ ਕੋਲ ਕੋਈ ਸਰਕਾਰ ਦੀ ਉਪਲਬਧੀ ਗਿਣਾਉਣ ਨੂੰ ਹੈ ਹੀ ਨਹੀਂ ਸੀ। ਉਹ ਆਪਣੀ ਉਪਲਬਧੀ ਗਿਣਾਉਣ ਲੱਗ ਗਿਆ। ਕਹਿੰਦਾ ਜੀ ਮੇਰੇ ਖੁਸ਼ੀ ਆਉਣ ਵਾਲੀ ਹੈ। ਉਹ ਯਾਰ ਤੂੰ ਸਰਕਾਰ ਦੀ ਗੱਲ ਕਰ। ਥੋੜ੍ਹੇ ਦਿਨਾਂ ਬਾਅਦ ਉਹਦੇ ਬੱਚਾ ਹੋਇਆ ਤਾਂ ਮੈਨੂੰ ਪੱਤਰਕਾਰ ਕਹਿੰਦੇ ਬਈ ਜੀ ਉਹਨਾਂ ਦੇ ਬੱਚਾ ਹੋਇਆ, ਤੁਹਾਡਾ ਕਿਆ ਕਹਿਣਾ? ਮੈਂ ਕਿਹਾ ਜੀ ਉਹਨਾਂ ਨੇ ਐਲਾਨ ਕੀਤਾ ਸੀ ਕਿ ਬੱਚਾ ਹੋਣਾ ਅਤੇ ਅੱਜ ਬੱਚਾ ਹੋਇਆ। ਮੈਂ ਉਹਨਾਂ ਨੂੰ ਵਧਾਈ ਦਿੰਦਾ, ਪਰ 2 ਸਾਲ 'ਚ ਪਹਿਲੇ ਹੀ ਐਲਾਨ ਹੈ ਜਿਹੜਾ ਉਹਨਾਂ ਦਾ ਪੂਰਾ ਹੋਇਆ, ਹੋਰ ਤਾਂ ਕੁਝ ਕੀਤਾ ਨਹੀਂ। ਤੁਸੀਂ ਤਾਂ ਮੈਨੂੰ ਦੱਸੋ, ਕਿਸੇ ਪੰਚਾਇਤ ਦੇ ਹੱਥ ਤੇ 5 ਰੁਪਏ ਨਹੀਂ ਰੱਖੇ, ਕਿਸੇ ਕਾਰਪੋਰੇਸ਼ਨ ਨੂੰ ਪੈਸੇ ਨਹੀਂ ਦਿੱਤੇ, ਔਰ ਬਾਹਰ ਕਿਸ ਤਰ੍ਹਾਂ ਕੂੜਾ ਪਿਆ ਜਲੰਧਰ ਦੇ ਵਿੱਚ। ਨਸ਼ਿਆਂ ਦੀ ਇੰਨੀ ਭਰਮਾਰ ਹੋ ਗਈ ਹੈ। ਇਹ ਕਹਿੰਦੇ ਸੀ ਅਸੀਂ ਇਨਕਲਾਬੀ ਹੈ, ਨਸ਼ਾ ਖਤਮ ਕਰ ਦਾਂਗੇ। ਇੱਥੇ ਜਲੰਧਰ ਦੇ ਵਿੱਚ ਸਭ ਤੋਂ ਬੜਾ ਇਸ਼ੂ ਹੀ ਨਸ਼ਿਆਂ ਦਾ ਹੈ। ਮਾਵਾਂ, ਭੈਣਾਂ, ਬੱਚੇ, ਨੌਜਵਾਨ ਮੁੰਡੇ ਮੇਰੇ ਸਾਹਮਣੇ ਖੜੇ ਹੋ ਜਾਂਦੇ, ਜੀ ਸਾਡਾ ਨਸ਼ਾ ਖਤਮ ਕਰੋ। ਇਸ ਤਰੀਕੇ ਦੇ ਨਾਲ ਇੱਥੇ ਇਹਨਾਂ ਦੇ ਆਪਣੇ ਲੀਡਰ ਨਸ਼ਾ ਵਿਕਵਾ ਰਹੇ ਹੈ, ਜਿਹਦੇ ਕਰਕੇ ਇੱਥੇ ਅਰਾਜਕਤਾ ਫੈਲੀ ਹੋਈ ਹੈ। ਲੁੱਟਾਂ ਖੋਹਾਂ ਹੋ ਰਹੀਆਂ ਇੱਥੇ, ਦੜਾ ਸੱਟਾ ਚੱਲਦਾ ਇੱਥੇ, ਲਾਟਰੀ ਦਾ ਸਿਸਟਮ ਚੱਲਦਾ। ਜਿੰਨੀਆਂ ਕੁਰੀਤੀਆਂ ਸਮਾਜ ਦੇ ਵਿੱਚ ਹੋ ਸਕਦੀਆਂ ਉਸ ਤੋਂ ਵੀ ਜ਼ਿਆਦਾ ਇੱਥੇ ਜਲੰਧਰ ਦੇ ਵਿੱਚ ਇਹਨਾਂ ਦੇ ਆਪਣੇ ਲੀਡਰਾਂ ਵੱਲੋਂ ਫੈਲਾਈਆਂ ਜਾ ਰਹੀਆਂ, ਜਿਹਦੇ ਨਾਲ ਲੋਕ ਬੜੇ ਤੰਗ ਹੈ। ਅਤੇ ਇਸ ਕਰਕੇ ਕਿ ਤੁਸੀਂ ਕਹਿੰਦੇ ਹੋ ਕਿ ਆਮ ਆਦਮੀ ਨੇ ਕੀ ਕੀਤਾ, ਇਹਨਾਂ ਨੇ 2 ਸਾਲ ਦੇ ਵਿੱਚ ਨੁਕਸਾਨ ਕੀਤਾ ਪੰਜਾਬ ਦਾ। 80,000 ਕਰੋੜ ਕਰਜ਼ਾ ਲੈ ਲਿਆ, 1 ਰੁਪਈਆ ਥੱਲੇ ਕਿਤੇ ਲੱਗਿਆ ਵਾ ਨਹੀਂ ਲੱਗਦਾ। ਇਸ ਕਰਕੇ ਇਹਨਾਂ ਨੇ ਸਾਡੇ ਪੈਸੇ ਜਹਾਜ਼ਾਂ ਦੇ ਧੂਏ 'ਚ ਰੋਲਤੇ। ਇਹਨਾਂ ਨੇ ਆਮ ਆਦਮੀ ਪਾਰਟੀ ਦੀ ਮਸ਼ਹੂਰੀਆਂ ਕਰਨ ਵਾਸਤੇ ਸਾਡਾ ਪੈਸਾ ਖਤਮ ਕਰਤਾ। ਇਹ ਲੋਕ ਕਿਸੇ ਤਰ੍ਹਾਂ ਵੀ ਪੰਜਾਬ ਦੇ ਪ੍ਰਸ਼ਾਸਕ ਰਾਜੇ ਜਾਂ ਮੁੱਖ ਮੰਤਰੀ ਰਹਿਣ ਦੇ ਕਾਬਿਲ ਨਹੀਂ ਹੈ। ਜਿਹੜੇ ਕਹਿੰਦੇ ਸੀ ਖੜਾਂਗੇ ਨਾ ਤੇਰੇ ਛੱਡ ਕੇ ਮੈਦਾਨ ਭੱਜ ਗਏ, ਤੁਸੀਂ ਵੀ ਪਿਛਲੀ ਇੰਟਰਵਿਊ ਦੇ ਵਿੱਚ ਇੱਕ ਜ਼ਿਕਰ ਕੀਤਾ, ਤੋ ਕਿਹੜੇ ਬੰਦੇ ਸੀ ਜਿਹੜੇ ਮੈਦਾਨ ਛੱਡ ਕੇ ਭੱਜ ਗਏ? ਨਹੀਂ, ਉਹ ਤਾਂ ਕਿਸੇ ਨੇ ਇਹਦੇ ਬਾਰੇ ਪੁੱਛਿਆ ਸੀ, ਚੌਧਰੀ ਬਾਰੇ ਜਾਂ
ਵਰਕਰ ਕੋਈ ਨਹੀਂ ਖੜਾ, ਲੋਕ ਉੱਥੇ ਖੜੇ ਆ। ਕਹਿੰਦਾ ਉਹ ਮੌਸਮ ਵਾਂਗੂ ਬਦਲ ਗਏ, ਅਸੀਂ ਰੁੱਖਾਂ ਵਾਂਗੂ ਖੜੇ ਰਹੇ। ਲੋਕ ਉਸੇ ਤਰ੍ਹਾਂ ਖੜੇ ਆ ਰੁੱਖਾਂ ਵਾਂਗੂ। ਲੋਕ ਪਾਰਟੀ ਦੀ ਮਦਦ ਕਰ ਰਹੇ ਆ। ਕਿਸੇ ਲੋਕਾਂ ਨੇ ਸਾਬਤ ਕਰਤਾ ਕਿ ਅਸੀਂ ਤੁਹਾਨੂੰ ਲੀਡਰ ਬਣਾਉਂਦੇ ਹੋ, ਤੁਸੀਂ ਸਾਨੂੰ ਵੋਟਰ ਨਹੀਂ ਬਣਾਉਂਦੇ। ਤੇ ਲੋਕ ਨੇ ਇਹ ਵੀ ਸਾਬਤ ਕਰਤਾ ਕਿ ਜੇ ਤੁਸੀਂ ਬਦਲੋਗੇ ਤਾਂ ਅਸੀਂ ਨਹੀਂ ਬਦਲਦੇ, ਅਸੀਂ ਆਪਣੀ ਪਾਰਟੀ ਔਰ ਸਮਾਜ ਔਰ ਲੋਕਾਂ ਦੀ ਬਿਹਤਰੀ ਵਾਸਤੇ ਖੜੇ ਆ। ਜਿਵੇਂ ਪੰਜਾਬ ਦੇ ਮੌਸਮ ਬਦਲ ਰਹੇ ਨੇ, ਉਵੇਂ ਜ਼ਿਕਰੀ ਸਿਆਸਤਦਾਨ ਵੀ ਬਦਲ ਰਹੇ ਨੇ। ਤੁਹਾਡੇ ਅਜ਼ੀਜ਼ ਰਹੇ ਦਲਵੀਰ ਸਿੰਘ ਗੋਲਡੀ, ਉਹ ਵੀ ਆਮ ਆਦਮੀ ਪਾਰਟੀ 'ਚ ਚਲੇ ਗਏ। ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਦੇ ਵੱਲੋਂ ਕੱਲ ਇੱਕ ਕੰਪੇਨ ਕਰੀ ਜਾ ਰਹੀ ਸੀ, ਕਹਿ ਰਹੇ ਸੀ ਕਿ ਦੂਜੀਆਂ ਪਾਰਟੀਆਂ ਨੂੰ ਲੀਡਰ ਹੀ ਨਹੀਂ ਮਿਲ ਰਹੇ, ਉਹ ਸਾਡੇ ਤੋਂ ਮੰਗ ਰਹੇ ਨੇ ਲੀਡਰ। ਭਗਵੰਤ ਮਾਨ ਕਹਿ ਰਿਹਾ ਸੀ ਇਹ, ਕਹਿੰਦੇ ਛੱਜ ਤਾਂ ਬੋਲੇ, ਛਾਨਣੀ ਵੀ ਬੋਲੇ। ਤੁਸੀਂ ਦੱਸੋ, ਇੱਥੇ ਬਾਈ ਇਲੈਕਸ਼ਨ ਆਈ, ਇਹਨਾਂ ਨੂੰ ਬੰਦਾ ਨਹੀਂ ਮਿਲਿਆ, ਇਹਨਾਂ ਨੇ ਕਾਂਗਰਸ ਚੋਂ ਰਿੰਕੂ ਲਿਆ। ਉਸ ਤੋਂ ਬਾਅਦ ਹੁਣ ਫੇਰ ਰਿੰਕੂ ਇਹਨਾਂ ਨੂੰ ਛੱਡ ਕੇ ਚਲੇ ਗਿਆ, ਫੇਰ ਬੰਦਾ ਨਹੀਂ ਮਿਲਿਆ, ਇਹਨਾਂ ਨੇ ਅਕਾਲੀਆਂ ਚੋਂ ਢੀਨੂੰ ਲਿਆ। ਆ ਹੁਸ਼ਿਆਰਪੁਰ ਦੇ ਵਿੱਚ ਇਹ ਚੱਬੇਵਾਲ ਨੂੰ ਕਾਂਗਰਸ ਚੋਂ ਲਿਆ ਕੇ ਖੜਾ ਕੀਤਾ ਹੈ। ਫਤਿਹਗੜ੍ਹ ਸਾਹਿਬ ਦੇ ਵਿੱਚ ਕਾਂਗਰਸ ਚੋਂ ਜੀਪੀ ਨੂੰ ਲਿਜਾ ਕੇ ਖੜਾ ਕੀਤਾ ਹੈ। ਮੈਂ ਪੁੱਛਣਾ ਚਾਹੁੰਦਾ ਹਾਂ ਕਿ ਬੰਦੇ ਤਾਂ ਤੁਹਾਨੂੰ ਨਹੀਂ ਮਿਲ ਰਹੇ, ਪਰ ਮੈਂ ਇਹ ਵੀ ਪੁੱਛਣਾ ਚਾਹੁੰਦਾ ਕਿ ਜਿਹੜੇ ਇਨਕਲਾਬ ਦੇ ਨਾਅਰੇ ਥੱਲੇ ਨੌਜਵਾਨ ਆਏ ਸੀ ਤੁਹਾਡੇ ਕੋਲ, ਜਿਨ੍ਹਾਂ ਨੇ ਆਪਣੇ ਘਰ ਦਾ ਦਾਅ 'ਤੇ ਲਾਤੇ, ਜਿਨ੍ਹਾਂ ਨੇ ਆਪਣੀ ਸਾਰਾ ਕੁਝ ਦਾਅ 'ਤੇ ਲਾ ਕੇ ਪਾਰਟੀ ਨੂੰ ਇਹ ਸਮਝ ਕੇ ਤਗੜਾ ਕੀਤਾ ਕਿ ਤੁਸੀਂ ਇਨਕਲਾਬੀ ਹੋ, ਉਹਨਾਂ ਨੂੰ ਕਿਉਂ ਨਹੀਂ ਟਿਕਟ? ਕਿਉਂ ਨੌਜਵਾਨਾਂ ਨੂੰ ਤੁਸੀਂ ਬਰਗਲਾ ਕੇ ਪਿੱਛੇ ਤਾਂ ਲਾਇਆ, ਲੇਕਿਨ ਟਿਕਟਾਂ ਨਹੀਂ? ਟਿਕਟਾਂ ਤੁਸੀਂ ਫੇਰ ਬਾਹਰ ਤੋਂ ਲਿਆ ਕੇ ਦਿੰਦੇ ਹੋ। ਤੁਸੀਂ ਪਹਿਲਾਂ ਕਹਿੰਦੇ ਸੀ ਅਸੀਂ ਤਾਂ ਫੜੀ ਵਾਲੇ ਨੂੰ ਵੀ MLA ਮੰਤਰੀ ਬਣਾ ਦਿੰਦੇ, ਹੁਣ ਕਿਉਂ ਨਹੀਂ ਦਿੱਤੀ ਉਹਨਾਂ ਨੂੰ ਟਿਕਟਾਂ ਜਿਹੜੇ ਤੁਹਾਡੇ ਪਿੱਛੇ ਲੱਗੇ ਹੋਏ ਸੀ? ਇਹਨਾਂ ਦੀਆਂ ਇਹ ਕਹਿੰਦੇ ਸੀ ਅਸੀਂ ਕਿਸੇ ਨਾਲ ਅਲਾਇੰਸ ਨਹੀਂ ਕਰਦੇ, ਹੁਣ ਕਾਂਗਰਸ ਨਾਲ ਵੀ ਕੀਤਾ ਹੋਇਆ, ਇਹ ਇੰਡੀਆ ਅਲਾਇੰਸ ਵਿੱਚ ਵੀ ਹੈਗੇ। ਇਹ ਕਹਿੰਦੇ ਸੀ ਅਸੀਂ ਬਾਹਰੋਂ ਬੰਦਾ ਨਹੀਂ ਲਿਆਉਂਦੇ, ਇਹ ਕਹਿੰਦੇ ਸੀ ਅਸੀਂ VIP ਕਲਚਰ ਖਤਮ ਕਰ ਦਾਂਗੇ, ਇਹ ਕਹਿੰਦੇ ਜੀ ਅਸੀਂ ਕਰਪਸ਼ਨ ਨਹੀਂ ਕਰਾਂਗੇ। ਇੱਥੇ ਦੁਨੀਆ ਭਰ ਦੀ ਕਰਪਸ਼ਨ ਹੋ ਰਹੀ, ਦੁਨੀਆ ਭਰ ਦੇ ਨਸ਼ੇ ਵਿਕ ਰਹੇ। ਕਿਹੜੀ ਆਈਡੀਓਲੋਜੀ ਪਰ ਭਗਵੰਤ ਮਾਨ ਖੜਾ ਹੈ? ਕਰ ਕਿਆ ਰਿਹਾ ਹੈ? ਮੈਂ ਪਹਿਲਾਂ ਕਿਹਾ ਸੀ ਸ਼ਰਾਬੀ ਨੂੰ ਤਾਂ ਕੋਈ ਨਿਆਣਾ ਨਹੀਂ ਫੜਾਉਂਦਾ, ਆਪਾਂ ਪੰਜਾਬ ਸਾਂਭੀ ਜਾਂਦੇ ਹਾਂ। ਤੇ ਅੱਜ ਪੰਜਾਬ ਦਾ ਇੰਨਾ ਬੜਾ ਨੁਕਸਾਨ ਹੋ ਗਿਆ, ਪਿਛਲੇ 2 ਸਾਲ ਕਾਲੇ ਅੱਖਰਾਂ 'ਚ ਲਿਖਣ ਵਾਲੇ ਸਾਲ ਬਣ ਗਏ ਆ। ਤੇ ਜੇ ਇਹ ਹੋਰ ਥੋੜ੍ਹੀ ਦੇਰ ਰਹਿ ਗਏ ਤਾਂ ਇਹ ਪੰਜਾਬ ਨੂੰ ਬਿਲਕੁਲ ਮੜੀਆ ਮੇਟ ਕਰ ਦੇਣਗੇ। ਮੈਂ ਇਹ ਦੱਸ ਰਿਹਾ ਤੁਹਾਨੂੰ ਕਿ ਆਹ 4 ਤਰੀਕ ਲੰਘਣੀ ਹੈ, 2 ਮਹੀਨੇ ਦੇ ਵਿੱਚ ਇਹ ਜਿਹੜੀ ਸਰਕਾਰ ਹੈ ਚਲਦੀ ਹੋ ਜਾਣੀ ਹੈ, ਗਿਰ ਜਾਣੀ ਹੈ। ਪੰਜਾਬ ਦੇ ਪੁੱਤਾਂ ਦੇ ਉੱਪਰ NSA ਲੱਗ ਗਈ, ਪੰਜਾਬ ਦੇ ਪੁੱਤਾਂ ਨੂੰ ਡਿਬਰੂਗੜ੍ਹ ਦੇ ਵਿੱਚ ਭੇਜ ਦਿੱਤਾ ਗਿਆ, ਜੇਲ੍ਹਾਂ ਭਰ ਦਿੱਤੀਆਂ ਗਈਆਂ ਲਗਾਤਾਰ। ਮਾਹੌਲ ਫੇਰ ਉਹੀ 84 ਤੋਂ ਲੈ ਕੇ 95 ਤੱਕ ਦਾ ਜੋ ਦੌਰ ਪੰਜਾਬ ਨੇ ਦੇਖਿਆ, ਉਹ ਸਾਹਮਣੇ ਹੂ ਖੜਾ ਕਰ ਦਿੱਤਾ। ਉਸ ਮਾਹੌਲ ਦੇ ਵਿੱਚੋਂ ਕਿਵੇਂ ਗੁਜ਼ਰੇ ਪੰਜਾਬ ਦੇ ਲੋਕ? ਸੱਚੀ ਮੁੱਚੀ ਇਹਨਾਂ ਨੂੰ ਸੱਚੇ ਸਮਝ ਕੇ ਗੱਲਾਂ ਵਿੱਚ ਆ ਗਏ। ਇਹਨਾਂ ਨੇ ਲੋਕਾਂ ਨੂੰ ਬੜਾ ਭਾਰੀ ਧੋਖਾ ਦਿੱਤਾ ਹੈ। ਕਿਸਾਨੀ ਨੂੰ ਇਹ ਕਹਿੰਦਾ ਜੀ ਮੈਂ ਕਿਸਾਨ ਦਾ ਪੁੱਤ ਹੈ, ਤੁਸੀਂ ਮੈਨੂੰ ਜਿਤਾਓ। ਜਿੰਨਾ ਕਿਸਾਨੀ ਦਾ ਨੁਕਸਾਨ ਭਗਵੰਤ ਮਾਨ ਨੇ ਕੀਤਾ ਕਦੇ ਕਿਸੇ ਨੇ ਨਹੀਂ ਕੀਤਾ। 12,000 ਮੁਆਵਜ਼ਾ ਹੁੰਦਾ ਸੀ, ਮੈਂ 2-3 ਮਹੀਨੇ ਮੁੱਖ ਮੰਤਰੀ ਰਿਹਾ, 17,000 ਕਰਕੇ 17,000 ਦਾ ਜਿੰਨਾ ਨਰਮਾ ਮਾਲ ਵਿੱਚ ਖਰਾਬ ਹੋਇਆ ਸੀ ਸਭ ਨੂੰ ਮੁਆਵਜ਼ਾ 17,000 ਪਲੱਸ 10% ਉਹਨਾਂ ਦੇ ਚੋਗਿਆਂ ਨੂੰ ਲੇਬਰ ਨੂੰ ਵੀ ਦਿੱਤਾ। ਤੇ ਇਸ ਬੰਦੇ ਨੇ ਕਿਹਾ ਸੀ ਮੈਂ ਮੁਰਗੀਆਂ ਦੇ ਵੀ ਦੇਵਾਂਗਾ, ਆਂਡਿਆਂ ਦੇ ਵੀ ਦੇਵਾਂਗਾ। 5 ਰੁਪਏ ਕਿਸੇ ਦੇ ਹੱਥ ਤੇ ਮੁਆਵਜ਼ਾ ਨਹੀਂ ਰੱਖਿਆ। ਮੁਆਵਜ਼ਾ 17,000 ਤੋਂ ਘਟਾ ਕੇ 6700 ਕਰਤਾ। ਕਿਸਾਨਾਂ ਦੀ ਉਹ ਕਟਾਈ ਕੀਤੀ ਹੈ ਇਹਨੇ। ਹਰਿਆਣੇ 'ਚੋਂ ਆ ਕੇ ਇੱਧਰ ਗੋਲੀਆਂ ਚਲਾਈਆਂ, ਸਾਡੇ ਕਿਸਾਨ ਮਾਰਿਆ ਗਿਆ, ਸਾਡੇ ਉੱਥੇ ਨੌਜਵਾਨ ਔਰ ਕਿਸਾਨ ਫੱਟੜ ਹੋਏ, ਕਿਸੇ ਤੇ ਇਹਨੇ ਕੋਈ ਕਾਰਵਾਈ ਨਹੀਂ ਕੀਤੀ। ਸਿੱਖੀ ਦੇ ਖਿਲਾਫ ਇਹ ਕਹਿੰਦਾ ਸੀ ਮੈਂ ਸਿੱਖ ਹਾਂ। ਇਹਨੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਗ੍ਰੰਥੀ ਦੱਸਿਆ। ਇਹਨੇ SGPC ਦਾ ਐਕਟ ਅਮੈਂਡ ਕੀਤਾ ਜਿਹੜਾ ਅੱਜ ਤੱਕ ਨਾ ਕਾਂਗਰਸ ਕਰ ਸਕੀ, ਨਾ BJP ਕਰ ਸਕੀ, ਨਾ ਅੰਗਰੇਜ਼ ਕਰ ਸਕੇ। ਔਰ ਇਹ ਸੰਧੀ ਸੀ ਕਿ SGPC ਦਾ ਜਿਹੜਾ 1925 ਦਾ ਸਿੱਖ ਐਕਟ ਹੈ ਉਹਨੂੰ ਤੁਸੀਂ ਅਮੈਂਡ ਨਹੀਂ ਕਰ ਸਕਦੇ ਬਿਨਾਂ ਕੌਨਫੀਡੈਂਸ ਲਏ ਵੇ SGPC ਨੂੰ ਜਾਂ ਸਿੱਖ ਕੌਮ ਨੂੰ। ਇਸ ਨੇ ਲੋਕਾਂ ਦੇ ਨਾਲ ਗਰਦਾਰੀ ਕੀਤੀ, ਸਿੱਖਾਂ ਦੇ ਨਾਲ। ਸਿੱਖਾਂ ਦੇ ਕਾਨੂੰਨ ਨੂੰ ਇਹਨੇ ਅਮੈਂਡ ਕੀਤਾ। ਅਜਿਹੇ ਬੰਦੇ ਨੂੰ ਕਿਆ ਰਗੜ ਕੇ ਫੋੜੇ ਪਰ ਲਾਣਾ? ਕਿੱਧਰ ਦਾ ਇਹ ਸਿੱਖ ਹੈ, ਕਿੱਧਰ ਦਾ ਇਹ ਕਿਸਾਨ ਹੈ? ਇਹ ਦੁਸ਼ਮਣ ਹੈ ਇਹਨਾਂ ਜਮਾਤਾਂ ਦਾ। ਇਸ ਬੰਦੇ ਦਾ ਕਿਆ ਦੀਨ ਧਨ ਮੈਨੂੰ ਨਹੀਂ ਪਤਾ, ਲੇਕਿਨ ਇਹ ਸਿੱਖ ਨਹੀਂ ਹੈ, ਇਹ ਕਿਸਾਨ ਨਹੀਂ ਹੈ, ਇਹ ਪੰਜਾਬ ਵਿਰੋਧੀ ਬੰਦਾ ਹੈ। ਤੁਸੀਂ ਕਹਿ ਰਹੇ ਹੋ ਕਿ ਸਿੱਖ ਨਹੀਂ, ਕਿਸਾਨ ਨਹੀਂ, ਪਰ ਮੁੱਖ ਮੰਤਰੀ ਸਾਹਿਬ ਤਾਂ ਇਹ ਕਹਿੰਦੇ ਨੇ ਕਿ ਅਸੀਂ
ਰਾਤ ਨੂੰ 2-2 ਵਜੇ ਤੱਕ ਮੀਟਿੰਗਾਂ ਕਰਵਾਉਂਦੇ ਰਹੇ ਆ ਕਿਸਾਨਾਂ ਦੀਆਂ। ਅੱਜ ਤੱਕ ਕਿਹੜਾ ਮੁੱਖ ਮੰਤਰੀ ਜਿਹੜਾ ਰਾਤ ਨੂੰ 2-2 ਵਜੇ ਤੱਕ ਉੱਠਦਾ ਰਿਹਾ? ਹਾਲਾਂਕਿ ਅਸੀਂ ਤੁਹਾਨੂੰ ਦੇਖਦੇ ਰਹੇ ਹਾਂ, ਤੁਸੀਂ ਚੱਲਦੇ ਫਿਰਦੇ ਰਹੇ ਹੋਗੇ। ਉਹ ਕਹਿੰਦਾ ਜੀ ਮੈਂ ਵਕੀਲ ਬਣਿਆ, ਇਹੀ ਕਹਿੰਦਾ ਬਿਲਕੁਲ। ਕਿਸਾਨਾਂ ਦਾ। ਇਹੋ ਜਿਹੇ ਮਾੜੇ ਵਕੀਲ ਤੇ ਕਿਆ ਕਰਾਉਣਾ ਹੈ ਜਿਹੜਾ ਸਾਰੇ ਕੇਸ ਹਾਰ ਜਾਵੇ? ਉਹ ਇਹੋ ਜਿਹੇ ਵਕੀਲ ਨੂੰ ਕਰਨਾ ਚਾਹੀਦਾ। ਅਜਿਹੇ ਮੀਡੀਏਟਰ, ਇਹੋ ਜਿਹੇ ਲੀਡਰ ਤੋਂ ਕਿਆ ਕਰਾਉਣਾ ਜਿਹੜਾ ਆਪਣੇ ਬੰਦਿਆਂ ਪਰ ਤਾਂ ਚਲਵਾਵੇ ਗੋਲੀਆਂ, ਉਹਨਾਂ ਨੂੰ ਕਰੇ ਫੱਟੜ, ਉਹਨਾਂ ਪਰ ਅਥਰੂ ਗੈਸ ਚੱਲੇ ਤੇ ਦੂਜਿਆਂ ਤੇ ਕੋਈ ਕਾਰਵਾਈ ਨਾ ਬਾਈ ਨਾ ਕਰੇ। ਜਿਹੜਾ ਜਲੰਧਰ ਸੀਟ ਆ, ਇਸ ਨੂੰ ਕਾਫੀ ਹੌਟ ਸੀਟ ਮੰਨਿਆ ਗਿਆ। ਜਦੋਂ ਬਾਈ ਇਲੈਕਸ਼ਨ ਹੋਈ ਉਦੋਂ ਚੌਧਰੀ ਪਰਿਵਾਰ ਤੁਹਾਡੇ ਨਾਲ ਹਿੱਕ ਠੋਕ ਕੇ ਖੜਾ ਸੀ। ਚੌਧਰੀ ਪਰਿਵਾਰ ਨੂੰ ਟਿਕਟ ਦਿੱਤੀ ਗਈ। ਇਸ ਵਾਰ ਜਿਹੜਾ ਕਿ ਉਹ ਵੀ ਬਦਲ ਚੁੱਕੇ ਨੇ। ਇਹ ਚੌਧਰੀ ਪਰਿਵਾਰ ਦੇ ਨਾਲ ਮੈਂ ਖੜਾ ਸੀ ਇੱਕ ਠੋਕ ਕੇ ਜਦੋਂ ਉਹਨਾਂ ਨੂੰ ਟਿਕਟ ਮਿਲੀ। ਇਸ ਦਾ ਮੌਕੇ ਦੀ ਸਰਕਾਰ ਨੂੰ ਕਿਵੇਂ ਦੇਖਦੇ ਹੋ? ਜਿਹੜੇ ਵੱਡੇ ਵੱਡੇ ਵਾਅਦੇ ਗਰੰਟੀਆਂ ਦੇ ਕੇ ਸਰਕਾਰ ਆਈ, ਉਹ ਗਰੰਟੀਆਂ ਦੇ ਵਿੱਚੋਂ ਕਿੰਨੀਆਂ ਗਰੰਟੀਆਂ ਪੂਰੀਆਂ ਹੋਈਆਂ? ਕਿਉਂਕਿ ਤੁਸੀਂ ਇੱਕ ਚੋਣ ਕੰਪੇਨ ਕਰ ਰਹੇ ਹੋ, ਲੋਕਾਂ ਦੇ ਵਿੱਚ ਵਿਚਰਦੇ ਹੋ। 26 ਜਨਵਰੀ ਦਾ ਤੇ 15 ਅਗਸਤ ਦਾ ਇੱਕ ਐਸਾ ਦਿਨ ਹੁੰਦਾ ਸੰਵਿਧਾਨ ਦਾ ਜਦੋਂ ਮੁੱਖ ਮੰਤਰੀ ਸਟੇਜ ਤੇ ਖੜ ਕੇ ਆਪਣੀਆਂ ਸਰਕਾਰ ਦੀਆਂ ਉਪਲਬਧੀਆਂ ਗਿਣਾਉਂਦਾ ਹੈ। ਪਰ ਮੁੱਖ ਮੰਤਰੀ ਕੋਲ ਕੋਈ ਸਰਕਾਰ ਦੀ ਉਪਲਬਧੀ ਗਿਣਾਉਣ ਨੂੰ ਹੈ ਹੀ ਨਹੀਂ ਸੀ। ਉਹ ਆਪਣੀ ਉਪਲਬਧੀ ਗਿਣਾਉਣ ਲੱਗ ਗਿਆ। ਕਹਿੰਦਾ ਜੀ ਮੇਰੇ ਖੁਸ਼ੀ ਆਉਣ ਵਾਲੀ ਹੈ। ਉਹ ਯਾਰ ਤੂੰ ਸਰਕਾਰ ਦੀ ਗੱਲ ਕਰ। ਥੋੜੇ ਦਿਨਾਂ ਬਾਅਦ ਉਹਦੇ ਬੱਚਾ ਹੋਇਆ ਤਾਂ ਮੈਨੂੰ ਪੱਤਰਕਾਰ ਕਹਿੰਦੇ ਬਈ ਜੀ ਉਹਨਾਂ ਦੇ ਬੱਚਾ ਹੋਇਆ, ਤੁਹਾਡਾ ਕਿਆ ਕਹਿਣਾ? ਮੈਂ ਕਿਹਾ ਜੀ ਉਹਨਾਂ ਨੇ ਐਲਾਨ ਕੀਤਾ ਸੀ ਕਿ ਬੱਚਾ ਹੋਣਾ ਹੈ ਤੇ ਅੱਜ ਬੱਚਾ ਹੋਇਆ। ਮੈਂ ਉਹਨਾਂ ਨੂੰ ਵਧਾਈ ਦਿੰਦਾ, ਪਰ 2 ਸਾਲ ਤੋਂ ਪਹਿਲੇ ਹੀ ਐਲਾਨ ਹੈ ਜਿਹੜਾ ਉਹਨਾਂ ਦਾ ਪੂਰਾ ਹੋਇਆ, ਹੋਰ ਤਾਂ ਕੁਝ ਕੀਤਾ ਨਹੀਂ। ਕਿ ਤੁਸੀਂ ਕਹਿੰਦੇ ਹੋ ਕਿ ਆਮ ਆਦਮੀ ਨੇ ਕੀ ਕੀਤਾ? ਇਹਨਾਂ ਨੇ 2 ਸਾਲ ਦੇ ਵਿੱਚ ਨੁਕਸਾਨ ਕੀਤਾ ਪੰਜਾਬ ਦਾ। 80,000 ਕਰੋੜ ਕਰਜ਼ਾ ਲੈ ਲਿਆ, 1 ਰੁਪਈਆ ਥੱਲੇ ਕਿਤੇ ਲੱਗਿਆ ਵਾ ਨਹੀਂ ਲੱਗਦਾ। ਇਸ ਕਰਕੇ ਇਹਨਾਂ ਨੇ ਸਾਡੇ ਪੈਸੇ ਜਹਾਜ਼ਾਂ ਦੇ ਧੂਏ 'ਚ ਰੋਲ ਕੇ ਇਹਨਾਂ ਨੇ ਆਮ ਆਦਮੀ ਪਾਰਟੀ ਦੀ ਮਸ਼ਹੂਰੀਆਂ ਕਰਨ ਵਾਸਤੇ ਸਾਡਾ ਪੈਸਾ ਖਤਮ ਕਰਤਾ। ਇਹ ਲੋਕ ਕਿਸੇ ਤਰ੍ਹਾਂ ਵੀ ਪੰਜਾਬ ਦੇ ਪ੍ਰਸ਼ਾਸਕ ਰਾਜੇ ਜਾਂ ਮੁੱਖ ਮੰਤਰੀ ਰਹਿਣ ਦੇ ਕਾਬਿਲ ਨਹੀਂ ਹੈ। ਜਿਹੜੀ ਕਹਿੰਦੇ ਸੀ ਖੜਾਂਗੇ ਨਾ ਤੇਰੇ ਛੱਡ ਕੇ ਮੈਦਾਨ ਭੱਜ ਗਏ, ਤੁਸੀਂ ਵੀ ਪਿਛਲੀ ਇੰਟਰਵਿਊ ਦੇ ਵਿੱਚ ਇੱਕ ਜ਼ਿਕਰ ਕੀਤਾ। ਉਹ ਕਿਹੜੇ ਬੰਦੇ ਸੀ ਜਿਹੜੇ ਮੈਦਾਨ ਛੱਡ ਕੇ ਭੱਜ ਗਏ? ਮੌਸਮ ਵਾਂਗੂ ਬਦਲ ਗਏ, ਅਸੀਂ ਰੁੱਖਾਂ ਵਾਂਗੂ ਖੜੇ ਰਹੇ। ਲੋਕ ਉਸੇ ਤਰ੍ਹਾਂ ਖੜੇ ਆ ਰੁੱਖਾਂ ਵਾਂਗੂ। ਲੋਕ ਪਾਰਟੀ ਦੀ ਮਦਦ ਕਰ ਰਹੇ ਆ। ਜਿਵੇਂ ਪੰਜਾਬ ਦੇ ਮੌਸਮ ਬਦਲ ਰਹੇ ਨੇ, ਉਵੇਂ ਜ਼ਿਕਰੀ ਸਿਆਸਤਦਾਨ ਵੀ ਬਦਲ ਰਹੇ ਨੇ। ਤੁਹਾਡੇ ਅਜ਼ੀਜ਼ ਰਹੇ ਦਲਵੀਰ ਸਿੰਘ ਗੋਲਡੀ, ਉਹ ਵੀ ਆਮ ਆਦਮੀ ਪਾਰਟੀ ਚਲੇ ਗਏ। ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਦੇ ਵੱਲੋਂ ਕੱਲ ਇੱਕ ਕੰਪੇਨ ਕਰੀ ਜਾ ਰਹੀ ਸੀ। ਕਹਿ ਰਹੇ ਸੀ ਕਿ ਦੂਜੀਆਂ ਪਾਰਟੀਆਂ ਨੂੰ ਲੀਡਰ ਹੀ ਨਹੀਂ ਮਿਲ ਰਹੇ, ਉਹ ਸਾਡੇ ਤੋਂ ਮੰਗ ਰਹੇ ਨੇ ਲੀਡਰ। ਕਹਿੰਦੇ ਛੱਜ ਤਾਂ ਬੋਲੇ, ਛਾਨਣੇ ਵੀ ਬੋਲੇ। ਤੁਸੀਂ ਦੱਸੋ, ਇੱਥੇ ਬਾਈ ਇਲੈਕਸ਼ਨ ਆਈ, ਇਹਨਾਂ ਨੂੰ ਬੰਦਾ ਨਹੀਂ ਮਿਲਿਆ, ਇਹਨਾਂ ਨੇ ਕਾਂਗਰਸ ਚੋਂ ਰਿੰਕੂ ਲਿਆ। ਉਸ ਤੋਂ ਬਾਅਦ ਹੁਣ ਫੇਰ ਰਿੰਕੂ ਇਹਨਾਂ ਨੂੰ ਛੱਡ ਕੇ ਚਲੇ ਗਿਆ, ਫੇਰ ਬੰਦਾ ਨਹੀਂ ਮਿਲਿਆ, ਇਹਨਾਂ ਨੇ ਅਕਾਲੀਆਂ ਚੋਂ ਲਿਆ। ਮੈਂ ਪਹਿਲਾਂ ਕਿਹਾ ਸੀ ਸ਼ਰਾਬੀ ਨੂੰ ਤਾਂ ਕੋਈ ਨਿਆਣਾ ਨਹੀਂ ਫੜਾਉਂਦਾ, ਆਪਾਂ ਪੰਜਾਬ ਸਾਂਭੀ ਜਾਂਦੇ ਆ। ਤੇ ਅੱਜ ਪੰਜਾਬ ਦਾ ਇੰਨਾ ਬੜਾ ਨੁਕਸਾਨ ਹੋ ਗਿਆ। ਪਿਛਲੇ 2 ਸਾਲ ਕਾਲੇ ਅੱਖਰਾਂ 'ਚ ਲਿਖਣ ਵਾਲੇ ਸਾਲ ਬਣ ਗਏ ਆ। ਤੇ ਜੇ ਇਹ ਹੋਰ ਥੋੜੀ ਦੇਰ ਰਹਿ ਗਏ ਤਾਂ ਇਹ ਪੰਜਾਬ ਨੂੰ ਬਿਲਕੁਲ ਮਲੀਆ ਮੀਟ ਕਰ ਦੇਣਗੇ। ਇਹਨਾਂ ਨੇ ਲੋਕਾਂ ਨੂੰ ਬੜਾ ਭਾਰੀ ਧੋਖਾ ਦਿੱਤਾ ਹੈ। ਕਿਸਾਨੀ ਨੂੰ ਇਹ ਕਹਿੰਦਾ ਜੀ ਮੈਂ ਕਿਸਾਨ ਦਾ ਪੁੱਤ ਹਾਂ, ਤੁਸੀਂ ਮੈਨੂੰ ਜਿਤਾਓ। ਜਿੰਨਾ ਕਿਸਾਨੀ ਦਾ ਨੁਕਸਾਨ ਭਗਵੰਤ ਮਾਨ ਨੇ ਕੀਤਾ ਕਦੇ ਕਿਸੇ ਨੇ ਨਹੀਂ ਕੀਤਾ। ਤੇ ਇਸ ਬੰਦੇ ਨੇ ਕਿਹਾ ਸੀ ਮੈਂ ਮੁਰਗੀਆਂ ਦੇ ਵੀ ਦੇਵਾਂਗਾ, ਆਂਡਿਆਂ ਦੇ ਵੀ ਦੇਵਾਂਗਾ। 5 ਰੁਪਏ ਕਿਸੇ ਦੇ ਹੱਥ ਦੇ ਮੁਆਵਜ਼ਾ ਨਹੀਂ ਰੱਖਿਆ। ਮੁਆਵਜ਼ਾ 17,000 ਤੋਂ ਘਟਾ ਕੇ 6700 ਕਰਤਾ। ਸਿੱਖੀ ਦੇ ਖਿਲਾਫ ਇਹ ਕਹਿੰਦਾ ਸੀ ਮੈਂ ਸਿੱਖ ਹਾਂ। ਇਹਨੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਗ੍ਰੰਥੀ ਦੱਸਿਆ। ਸਿੱਖਾਂ ਦੇ ਕਾਨੂੰਨ ਨੂੰ ਇਹਨੇ ਅਮੈਂਡ ਕੀਤਾ। ਅਜਿਹੇ ਬੰਦੇ ਨੂੰ ਕਿਆ ਰਗੜ ਕੇ ਫੋੜੇ ਪਰ ਲਾਣਾ? ਕਿੱਧਰ ਦਾ ਇਹ ਸਿੱਖ ਹੈ? ਸਿਰ ਤੇ ਤਾਜ ਵੇਖਣ ਨੂੰ ਜਵਾਨਾ ਰੁਕ ਗਿਆ ਏ, ਫਿਰ ਉਹੀ ਪਰਵਾਜ਼ ਵੇਖਣ ਨੂੰ। ਤਾਂ ਵਾਕਈ ਜਿਹੜਾ ਕਿ ਜਵਾਨਾ ਇੱਕ ਸਮੇਂ ਦੇ ਲਈ ਰੁਕ ਗਿਆ ਸੀ ਕਿ ਸਰਦਾਰ ਚਰਨਜੀਤ ਸਿੰਘ ਚੰਨੀ ਜਿਹੜੇ ਕਿ ਸਾਬਕਾ ਮੁੱਖ ਮੰਤਰੀ ਨੇ, ਫਿਰ ਕਦੋਂ ਲੋਕਾਂ ਦੇ ਵਿੱਚ ਵਿਚਰਨਗੇ, ਕਦੋਂ ਜਿਹੜਾ ਕਿ ਸਾਡੇ ਮੁੱਦਿਆਂ ਦੀ ਗੱਲ ਕਰਨਗੇ। ਤਾਂ ਸਾਡੇ ਨਾਲ ਅੱਜ ਸਾਬਕਾ ਸੀਐਮ ਮੌਜੂਦ ਨੇ। ਚੰਨੀ ਸਾਹਿਬ ਬਹੁਤ ਸਵਾਗਤ ਆ। ਵਾਹਿਗੁਰੂ ਜੀ ਕਾ ਖਾਲਸਾ। ਧੰਨਵਾਦ। ਜਿਵੇਂ ਮੈਂ ਸ਼ੁਰੂਆਤ ਦੇ ਵਿੱਚ ਕਿਹਾ ਕਿ ਕਲੇਜੇ ਤੀਰ ਵੇਖਣ ਨੂੰ, ਸਿਰ ਤੇ ਤਾਜ ਵੇਖਣ ਨੂੰ, ਜਵਾਨਾ ਰੁਕ ਗਿਆ ਏ, ਫਿਰ ਉਹੀ ਪਰਵਾਜ਼ ਵੇਖਣ ਨੂੰ। ਵਾਕਈ ਜਵਾਨਾ ਰੁਕ ਗਿਆ ਸੀ ਇੱਕ ਸਮੇਂ ਦੇ ਲਈ। ਪਰਮਾਤਮਾ ਦੀ ਮੌਜ ਹੁੰਦੀ ਹੈ, ਉਹ ਜਿੱਥੇ ਰੱਖਦਾ ਉੱਥੇ ਬੰਦੇ ਨੂੰ ਰਹਿਣਾ ਚਾਹੀਦਾ। ਤਾਂ ਇੱਕ ਵਾਰ ਜ਼ਰੂਰ ਹਾਰ ਦੇ ਕਾਰਨ ਔਰ ਕੰਮ ਨਹੀਂ ਸੀ ਲੋਕਾਂ ਵਾਸਤੇ, ਲੇਕਿਨ ਮੈਂ ਫਿਰ ਵੀ ਲੋਕਾਂ 'ਚ ਵਿਚਰਦਾ ਰਿਹਾ।
ਤੇ ਅੱਜ ਫੇਰ ਮੌਕਾ ਲੋਕ ਔਰ ਪ੍ਰਮਾਤਮਾ ਵੱਲੋਂ ਦਿੱਤਾ ਜਾ ਰਿਹਾ ਹੈ ਤੇ ਇਲੈਕਸ਼ਨ ਦਾ ਟਿਕਟ ਮਿਲਿਆ। ਜਲੰਧਰ ਵਿੱਚ ਆਇਆ, ਵੱਡਾ ਉਤਸ਼ਾਹ ਜਿਹੜਾ ਹੈ ਲੋਕਾਂ ਦਾ ਦੇਖਣ ਨੂੰ ਮਿਲ ਰਿਹਾ ਇੱਥੇ ਤੇ ਲੋਕ ਆਪ ਉਮੜ ਕੇ ਮੀਟਿੰਗਾਂ ਕਰਾ ਰਹੇ। ਮੇਰੀ ਇਲੈਕਸ਼ਨ ਲੋਕ ਹੀ ਚਲਾ ਰਹੇ ਆ, ਮੈਂ ਨਹੀਂ ਚਲਾ ਰਿਹਾ ਤੇ ਵੱਡੇ ਪੱਧਰ ਤੇ ਮੈਨੂੰ ਰੁਝਾਨ ਦਿਖ ਰਿਹਾ। ਚੰਨੀ ਸਾਹਿਬ, ਜਿਹੜਾ ਜਲੰਧਰ ਸੀਟ ਆ ਇਸ ਨੂੰ ਕਾਫੀ ਹੌਟ ਸੀਟ ਮੰਨਿਆ ਗਿਆ। ਜਦੋਂ ਬਾਈ ਇਲੈਕਸ਼ਨ ਹੋਈ ਉਦੋਂ ਚੌਧਰੀ ਪਰਿਵਾਰ ਤੁਹਾਡੇ ਨਾਲ ਹਿੱਕ ਠੋਕ ਕੇ ਖੜਾ ਸੀ, ਚੌਧਰੀ ਪਰਿਵਾਰ ਨੂੰ ਟਿਕਟ ਦਿੱਤੀ ਗਈ। ਇਸ ਵਾਰ ਜਿਹੜਾ ਕਿ ਉਹ ਵੀ ਬਦਲ ਚੁੱਕੇ ਨੇ। ਇਹ ਚੌਧਰੀ ਪਰਿਵਾਰ ਦੇ ਨਾਲ ਮੈਂ ਖੜਾ ਸੀ ਇੱਕ ਠੋਕ ਕੇ। ਜਦੋਂ ਉਹਨਾਂ ਨੂੰ ਟਿਕਟ ਮਿਲੀ ਤਾਂ ਉਹਨਾਂ ਨੇ ਮੈਨੂੰ ਕਿਹਾ ਸੀ ਕਿ ਅਸੀਂ ਤੁਹਾਡੇ ਘਰ ਆਉਣਾ ਹੈ ਤੁਹਾਨੂੰ ਕਹਿਣ ਵਾਸਤੇ। ਮੈਂ ਕਿਹਾ ਵੀ ਤੁਹਾਨੂੰ ਆਉਣ ਦੀ ਕੀ ਲੋੜ ਹੈ, ਤੁਹਾਨੂੰ ਪਾਰਟੀ ਨੇ ਟਿਕਟ ਦੇ ਦਿੱਤੀ, ਮੈਂ ਆ ਰਿਹਾ। ਤੇ ਮੈਂ ਇੱਥੇ ਆ ਕੇ ਉਹਨਾਂ ਦੀ ਪੂਰੀ ਮਦਦ ਕੀਤੀ। ਲੇਕਿਨ ਉਹ ਕਿਸੇ ਮੈਨੂੰ ਇਹ ਲੱਗਦਾ ਕਿ ਉਹ ਸਿਰਫ ਇੰਨਾ ਹੀ ਚਾਹੁੰਦੇ ਕਿ ਉਹਨਾਂ ਦੇ ਪਰਿਵਾਰ ਵਿੱਚ ਹੀ ਸਭ ਕੁਝ ਰਹੇ। ਉਹਨਾਂ ਦੇ ਪਰਿਵਾਰ 'ਚ ਇੱਕ MLA ਹੈਗਾ ਤੇ MP ਵੀ ਪਹਿਲਾਂ ਰਿਹਾ ਤੇ ਹੁਣ ਮਾਤਾ ਜੀ ਬਜ਼ੁਰਗ ਵੀ ਹੋ ਗਏ ਹੈ। ਸੋ ਜ਼ਰੂਰੀ ਨਹੀਂ ਸੀ ਕਿ ਉਹਨਾਂ ਨੂੰ ਟਿਕਟ ਮਿਲਦਾ। ਉਹਨਾਂ ਨੂੰ ਇਹ ਰੀਕਨਸਾਈਲ ਕਰਨਾ ਚਾਹੀਦਾ ਸੀ ਤੇ ਅੱਗੇ ਵਧਣਾ ਚਾਹੀਦਾ ਸੀ। ਚੰਨੀ ਸਾਹਿਬ, ਮੌਕੇ ਦੀ ਸਰਕਾਰ ਨੂੰ ਕਿਵੇਂ ਦੇਖਦੇ ਹੋ? ਜਿਹੜੇ ਵੱਡੇ ਵੱਡੇ ਵਾਅਦੇ ਗਰੰਟੀਆਂ ਦੇ ਕੇ ਸਰਕਾਰ ਆਈ, ਉਹ ਗਰੰਟੀਆਂ ਦੇ ਵਿੱਚੋਂ ਕਿੰਨੀਆਂ ਗਰੰਟੀਆਂ ਪੂਰੀਆਂ ਹੋਈਆਂ? ਕਿਉਂਕਿ ਤੁਸੀਂ ਇੱਕ ਚੋਣ ਕੈਂਪੇਨ ਕਰ ਰਹੇ ਹੋ, ਲੋਕਾਂ ਦੇ ਵਿੱਚ ਵਿਚਰਦੇ ਹੋ। ਪਿਛਲੀ 26 ਜਨਵਰੀ ਨੂੰ ਮੈਂ ਦੇਖਿਆ ਸੀ ਕਿ 26 ਜਨਵਰੀ ਦਾ ਤੇ 15 ਅਗਸਤ ਦਾ ਇੱਕ ਐਸਾ ਦਿਨ ਹੁੰਦਾ ਸੰਵਿਧਾਨ ਦਾ ਜਦੋਂ ਮੁੱਖ ਮੰਤਰੀ ਸਟੇਜ ਤੇ ਖੜ ਕੇ ਆਪਣੀਆਂ ਸਰਕਾਰ ਦੀਆਂ ਉਪਲਬਧੀਆਂ ਗਿਣਾਉਂਦਾ। ਪਰ ਮੁੱਖ ਮੰਤਰੀ ਕੋਲ ਕੋਈ ਸਰਕਾਰ ਦੀ ਉਪਲਬਧੀ ਗਿਣਾਉਣ ਨੂੰ ਹੈ ਹੀ ਨਹੀਂ ਸੀ। ਉਹ ਆਪਣੀ ਉਪਲਬਧੀ ਗਿਣਾਉਣ ਲੱਗ ਗਿਆ। ਕਹਿੰਦਾ ਜੀ ਮੇਰੇ ਖੁਸ਼ੀ ਆਉਣ ਵਾਲੀ ਹੈ। ਉਹ ਯਾਰ ਤੂੰ ਸਰਕਾਰ ਦੀ ਗੱਲ ਕਰ। ਥੋੜ੍ਹੇ ਦਿਨਾਂ ਬਾਅਦ ਉਹਦੇ ਬੱਚਾ ਹੋਇਆ ਤਾਂ ਮੈਨੂੰ ਪੱਤਰਕਾਰ ਕਹਿੰਦੇ ਬਈ ਜੀ ਉਹਨਾਂ ਦੇ ਬੱਚਾ ਹੋਇਆ, ਤੁਹਾਡਾ ਕਿਆ ਕਹਿਣਾ? ਮੈਂ ਕਿਹਾ ਜੀ ਉਹਨਾਂ ਨੇ ਐਲਾਨ ਕੀਤਾ ਸੀ ਕਿ ਬੱਚਾ ਹੋਣਾ ਤੇ ਅੱਜ ਬੱਚਾ ਹੋਇਆ, ਮੈਂ ਉਹਨਾਂ ਨੂੰ ਵਧਾਈ ਦਿੰਦਾ। ਪਰ 2 ਸਾਲ 'ਚ ਪਹਿਲੇ ਹੀ ਐਲਾਨ ਹੈ ਜਿਹੜਾ ਉਹਨਾਂ ਦਾ ਪੂਰਾ ਹੋਇਆ, ਹੋਰ ਤਾਂ ਕੁਝ ਕੀਤਾ ਨਹੀਂ। ਤੁਸੀਂ ਤਾਂ ਮੈਨੂੰ ਦੱਸੋ, ਕਿਸੇ ਪੰਚਾਇਤ ਦੇ ਹੱਥ ਤੇ 5 ਰੁਪਏ ਨਹੀਂ ਰੱਖੇ, ਕਿਸੇ ਕਾਰਪੋਰੇਸ਼ਨ ਨੂੰ ਪੈਸੇ ਨਹੀਂ ਦਿੱਤੇ। ਔਰ ਬਾਹਰ ਕਿਸ ਤਰ੍ਹਾਂ ਕੂੜਾ ਪਿਆ ਜਲੰਧਰ ਦੇ ਵਿੱਚ। ਨਸ਼ਿਆਂ ਦੀ ਇੰਨੀ ਭਰਮਾਰ ਹੋ ਗਈ ਹੈ। ਇਹ ਕਹਿੰਦੇ ਸੀ ਅਸੀਂ ਇਨਕਲਾਬੀ ਹੈ, ਨਸ਼ਾ ਖਤਮ ਕਰ ਦਾਂਗੇ। ਇੱਥੇ ਜਲੰਧਰ ਦੇ ਵਿੱਚ ਸਭ ਤੋਂ ਬੜਾ ਇਸ਼ੂ ਹੀ ਨਸ਼ਿਆਂ ਦਾ ਹੈ। ਮਾਵਾਂ ਭੈਣਾਂ ਬੱਚੇ ਨੌਜਵਾਨ ਮੁੰਡੇ ਮੇਰੇ ਸਾਹਮਣੇ ਖੜੇ ਹੋ ਜਾਂਦੇ ਜੀ ਸਾਡਾ ਨਸ਼ਾ ਖਤਮ ਕਰੋ। ਇਸ ਤਰੀਕੇ ਦੇ ਨਾਲ ਇੱਥੇ ਇਹਨਾਂ ਦੇ ਆਪਣੇ ਲੀਡਰ ਨਸ਼ਾ ਵੇਚ ਬਕਵਾ ਰਹੇ ਹੈ, ਜਿਹਦੇ ਕਰਕੇ ਇੱਥੇ ਅਰਾਜਕਤਾ ਫੈਲੀ ਹੋਈ ਹੈ। ਲੁੱਟਾਂ ਖੋਹਾਂ ਹੋ ਰਹੀਆਂ ਇੱਥੇ, ਦੜਾ ਸੱਟਾ ਚੱਲਦਾ ਇੱਥੇ, ਲਾਟਰੀ ਦਾ ਸਿਸਟਮ ਚੱਲਦਾ। ਜਿੰਨੀਆਂ ਕੁਰੀਤੀਆਂ ਸਮਾਜ ਦੇ ਵਿੱਚ ਹੋ ਸਕਦੀਆਂ ਉਸ ਤੋਂ ਵੀ ਜ਼ਿਆਦਾ ਇੱਥੇ ਜਲੰਧਰ ਦੇ ਵਿੱਚ ਇਹਨਾਂ ਦੇ ਆਪਣੇ ਲੀਡਰਾਂ ਵੱਲੋਂ ਫੈਲਾਈਆਂ ਜਾ ਰਹੀਆਂ, ਜਿਹਦੇ ਨਾਲ ਲੋਕ ਬੜੇ ਤੰਗ ਹੈ। ਤੇ ਇਸ ਕਰਕੇ ਕਿ ਤੁਸੀਂ ਕਹਿੰਦੇ ਹੋ ਕਿ ਆਮ ਆਦਮੀ ਨੇ ਕੀ ਕੀਤਾ, ਇਹਨਾਂ ਨੇ 2 ਸਾਲ ਦੇ ਵਿੱਚ ਨੁਕਸਾਨ ਕੀਤਾ ਪੰਜਾਬ ਦਾ। 80,000 ਕਰੋੜ ਕਰਜ਼ਾ ਲੈ ਲਿਆ, 1 ਰੁਪਈਆ ਥੱਲੇ ਕਿਤੇ ਲੱਗਿਆ ਵਾ ਨਹੀਂ ਲੱਗਦਾ। ਇਸ ਕਰਕੇ ਇਹਨਾਂ ਨੇ ਸਾਡੇ ਪੈਸੇ ਜਹਾਜ਼ਾਂ ਦੇ ਧੂਏ 'ਚ ਰੋਲਤੇ। ਇਹਨਾਂ ਨੇ ਆਮ ਆਦਮੀ ਪਾਰਟੀ ਦੀ ਮਸ਼ਹੂਰੀਆਂ ਕਰਨ ਵਾਸਤੇ ਸਾਡਾ ਪੈਸਾ ਖਤਮ ਕਰਤਾ। ਇਹ ਲੋਕ ਕਿਸੇ ਤਰ੍ਹਾਂ ਵੀ ਪੰਜਾਬ ਦੇ ਪ੍ਰਸ਼ਾਸਕ ਰਾਜੇ ਜਾਂ ਮੁੱਖ ਮੰਤਰੀ ਰਹਿਣ ਦੇ ਕਾਬਿਲ ਨਹੀਂ ਹੈ। ਜਿਹੜੇ ਕਹਿੰਦੇ ਸੀ ਖੜਾਂਗੇ ਨਾ ਤੇਰੇ ਛੱਡ ਕੇ ਮੈਦਾਨ ਭੱਜ ਗਏ, ਤੁਸੀਂ ਵੀ ਪਿਛਲੀ ਇੰਟਰਵਿਊ ਦੇ ਵਿੱਚ ਇੱਕ ਜ਼ਿਕਰ ਕੀਤਾ। ਤੋ ਕਿਹੜੇ ਬੰਦੇ ਸੀ ਜਿਹੜੇ ਮੈਦਾਨ ਛੱਡ ਕੇ ਭੱਜ ਗਏ? ਨਹੀਂ, ਉਹ ਤਾਂ ਕਿਸੇ ਨੇ ਇਹਦੇ ਬਾਰੇ ਪੁੱਛਿਆ ਸੀ, ਚੌਧਰੀ ਬਾਰੇ ਜਾਂ ਸਾਡੇ ਅਸਲ ਦੇ ਵਿੱਚ 2-3 ਲੀਡਰ ਜ਼ਰੂਰ ਗਏ ਹੈ, ਵਰਕਰ ਕੋਈ ਨਹੀਂ ਖੜਾ, ਲੋਕ ਉੱਥੇ ਖੜੇ ਹੈ। ਕਹਿੰਦਾ ਉਹ ਮੌਸਮ ਵਾਂਗੂ ਬਦਲ ਗਏ, ਅਸੀਂ ਰੁੱਖਾਂ ਵਾਂਗੂ ਖੜੇ ਰਹੇ। ਲੋਕ ਉਸੇ ਤਰ੍ਹਾਂ ਖੜੇ ਹੈ ਰੁੱਖਾਂ ਵਾਂਗੂ। ਲੋਕ ਪਾਰਟੀ ਦੀ ਮਦਦ ਕਰ ਰਹੇ ਹੈ। ਕਿਸੇ ਲੋਕਾਂ ਨੇ ਸਾਬਤ ਕਰਤਾ ਕਿ ਅਸੀਂ ਤੁਹਾਨੂੰ ਲੀਡਰ ਬਣਾਉਂਦੇ ਹੋ, ਤੁਸੀਂ ਸਾਨੂੰ ਵੋਟਰ ਨਹੀਂ ਬਣਾਉਂਦੇ। ਤੇ ਲੋਕ ਨੇ ਇਹ ਵੀ ਸਾਬਤ ਕਰਤਾ ਕਿ ਜੇ ਤੁਸੀਂ ਬਦਲੋਗੇ ਤਾਂ ਅਸੀਂ ਨਹੀਂ ਬਦਲਦੇ, ਅਸੀਂ ਆਪਣੀ ਪਾਰਟੀ ਔਰ ਸਮਾਜ ਔਰ ਲੋਕਾਂ ਦੀ ਬਿਹਤਰੀ ਵਾਸਤੇ ਖੜੇ ਹਾਂ। ਜਿਵੇਂ ਪੰਜਾਬ ਦੇ ਮੌਸਮ ਬਦਲ ਰਹੇ ਨੇ, ਉਵੇਂ ਜ਼ਿਕਰੀ ਸਿਆਸਤਦਾਨ ਵੀ ਬਦਲ ਰਹੇ ਨੇ। ਤੁਹਾਡੇ ਅਜ਼ੀਜ਼ ਰਹੇ ਦਲਵੀਰ ਸਿੰਘ ਗੋਲਡੀ, ਉਹ ਵੀ ਆਮ ਆਦਮੀ ਪਾਰਟੀ ਚਲੇ ਗਏ। ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਦੇ ਵੱਲੋਂ ਕੱਲ ਇੱਕ ਕੰਪੇਨ ਕਰੀ ਜਾ ਰਹੀ ਸੀ, ਕਹਿ ਰਹੇ ਸੀ ਕਿ ਦੂਜੀਆਂ ਪਾਰਟੀਆਂ ਨੂੰ ਲੀਡਰ ਹੀ ਨਹੀਂ ਮਿਲ ਰਹੇ, ਉਹ ਸਾਡੇ ਤੋਂ ਮੰਗ ਰਹੇ ਨੇ ਲੀਡਰ। ਭਗਵੰਤ ਮਾਨ ਕਹਿ ਰਿਹਾ ਸੀ ਇਹ ਕਹਿੰਦੇ ਛੱਜ ਤਾਂ ਬੋਲੇ, ਛਾਨਣੀ ਵੀ ਬੋਲੇ। ਤੁਸੀਂ ਦੱਸੋ, ਇੱਥੇ ਬਾਈ ਇਲੈਕਸ਼ਨ ਆਈ, ਇਹਨਾਂ ਨੂੰ ਬੰਦਾ ਨਹੀਂ ਮਿਲਿਆ, ਇਹਨਾਂ ਨੇ ਕਾਂਗਰਸ 'ਚੋਂ ਰਿੰਕੂ ਲਿਆ। ਉਸ ਤੋਂ ਬਾਅਦ ਹੁਣ ਫੇਰ ਰਿੰਕੂ ਇਹਨਾਂ ਨੂੰ ਛੱਡ ਕੇ ਚਲੇ ਗਿਆ, ਫੇਰ ਬੰਦਾ ਨਹੀਂ ਮਿਲਿਆ, ਇਹਨਾਂ ਨੇ ਅਕਾਲੀਆਂ 'ਚੋਂ ਢੀਨੂ ਲਿਆ। ਆ ਹੁਸ਼ਿਆਰਪੁਰ ਦੇ ਵਿੱਚ ਇਹ ਚੱਬੇਵਾਲ ਨੂੰ ਕਾਂਗਰਸ 'ਚੋਂ ਲਿਆ ਕੇ ਖੜਾ ਕੀਤਾ ਹੈ।
ਫਤਿਹਗੜ੍ਹ ਸਾਹਿਬ ਦੇ ਵਿੱਚ ਕਾਂਗਰਸ ਚੋਂ ਜੀਪੀ ਨੂੰ ਜਾ ਕੇ ਖੜਾ ਕੀਤਾ ਹੈ। ਮੈਂ ਪੁੱਛਣਾ ਚਾਹੁੰਦਾ ਹਾਂ ਕਿ ਬੰਦੇ ਤਾਂ ਤੁਹਾਨੂੰ ਨਹੀਂ ਮਿਲ ਰਹੇ, ਪਰ ਮੈਂ ਇਹ ਵੀ ਪੁੱਛਣਾ ਚਾਹੁੰਦਾ ਕਿ ਜਿਹੜੇ ਇਨਕਲਾਬ ਦੇ ਨਾਅਰੇ ਥੱਲੇ ਨੌਜਵਾਨ ਆਏ ਸੀ ਤੁਹਾਡੇ ਕੋਲ, ਜਿਨ੍ਹਾਂ ਨੇ ਆਪਣੇ ਘਰ ਦਾ ਦਾਅ 'ਤੇ ਲਾਤੇ, ਜਿਨ੍ਹਾਂ ਨੇ ਆਪਣੀ ਸਾਰਾ ਕੁਝ ਦਾਅ 'ਤੇ ਲਾ ਕੇ ਪਾਰਟੀ ਨੂੰ ਇਹ ਸਮਝ ਕੇ ਤਗੜਾ ਕੀਤਾ ਕਿ ਤੁਸੀਂ ਇਨਕਲਾਬੀ ਹੋ, ਉਹਨਾਂ ਨੂੰ ਕਿਉਂ ਨਹੀਂ ਟਿਕਟ? ਕਿਉਂ ਨੌਜਵਾਨਾਂ ਨੂੰ ਤੁਸੀਂ ਬਰਗਲਾ ਕੇ ਪਿੱਛੇ ਤਾਂ ਲਾਇਆ, ਲੇਕਿਨ ਟਿਕਟਾਂ ਨਹੀਂ? ਟਿਕਟਾਂ ਤੁਸੀਂ ਫੇਰ ਬਾਹਰ ਤੋਂ ਲਿਆ ਕੇ ਦਿੰਦੇ ਹੋ। ਤੁਸੀਂ ਪਹਿਲਾਂ ਕਹਿੰਦੇ ਸੀ ਅਸੀਂ ਤਾਂ ਫੜੀ ਵਾਲੇ ਨੂੰ ਵੀ ਐਮਐਲਏ ਮੰਤਰੀ ਬਣਾ ਦਿੰਦੇ, ਹੁਣ ਕਿਉਂ ਨਹੀਂ ਦਿੱਤੀ ਉਹਨਾਂ ਨੂੰ ਟਿਕਟਾਂ ਜਿਹੜੇ ਤੁਹਾਡੇ ਪਿੱਛੇ ਲੱਗੇ ਹੋਏ ਸੀ? ਇਹਨਾਂ ਦੀਆਂ ਇਹ ਕਹਿੰਦੇ ਸੀ ਅਸੀਂ ਕਿਸੇ ਨਾਲ ਅਲਾਇੰਸ ਨਹੀਂ ਕਰਦੇ, ਹੁਣ ਕਾਂਗਰਸ ਨਾਲ ਵੀ ਕੀਤਾ ਹੋਇਆ, ਇਹ ਇੰਡੀਆ ਅਲਾਇੰਸ ਵਿੱਚ ਵੀ ਹੈਗੇ। ਇਹ ਕਹਿੰਦੇ ਸੀ ਅਸੀਂ ਬਾਹਰੋਂ ਬੰਦਾ ਨਹੀਂ ਲਿਆਉਂਦੇ, ਇਹ ਕਹਿੰਦੇ ਸੀ ਅਸੀਂ VIP ਕਲਚਰ ਖਤਮ ਕਰ ਦਾਂਗੇ, ਇਹ ਕਹਿੰਦੇ ਜੀ ਅਸੀਂ ਕਰਪਸ਼ਨ ਨਹੀਂ ਕਰਾਂਗੇ। ਇੱਥੇ ਦੁਨੀਆ ਭਰ ਦੀ ਕਰਪਸ਼ਨ ਹੋ ਰਹੀ, ਦੁਨੀਆ ਭਰ ਦੇ ਨਸ਼ੇ ਵਿਕ ਰਹੇ। ਕਿਹੜੀ ਆਈਡੀਓਲੋਜੀ ਪਰ ਭਗਵੰਤ ਮਾਨ ਖੜਾ ਹੈ? ਕਰ ਕਿਆ ਰਿਹਾ ਹੈ? ਮੈਂ ਪਹਿਲਾਂ ਕਿਹਾ ਸੀ ਸ਼ਰਾਬੀ ਨੂੰ ਤਾਂ ਕੋਈ ਨਿਆਣਾ ਨਹੀਂ ਫੜਾਉਂਦਾ, ਆਪਾਂ ਪੰਜਾਬ ਸਾਂਭੀ ਜਾਂਦੇ ਹਾਂ। ਤੇ ਅੱਜ ਪੰਜਾਬ ਦਾ ਇੰਨਾ ਬੜਾ ਨੁਕਸਾਨ ਹੋ ਗਿਆ, ਪਿਛਲੇ 2 ਸਾਲ ਕਾਲੇ ਅੱਖਰਾਂ 'ਚ ਲਿਖਣ ਵਾਲੇ ਸਾਲ ਬਣ ਗਏ ਆ। ਤੇ ਜੇ ਇਹ ਹੋਰ ਥੋੜ੍ਹੀ ਦੇਰ ਰਹਿ ਗਏ ਤਾਂ ਇਹ ਪੰਜਾਬ ਨੂੰ ਬਿਲਕੁਲ ਮਲੀਆ ਮੇਟ ਕਰ ਦੇਣਗੇ। ਮੈਂ ਇਹ ਦੱਸ ਰਿਹਾ ਤੁਹਾਨੂੰ ਕਿ ਆਹ 4 ਤਰੀਕ ਲੰਘਣੀ ਹੈ, 2 ਮਹੀਨੇ ਦੇ ਵਿੱਚ ਇਹ ਜਿਹੜੀ ਸਰਕਾਰ ਹੈ ਚਲਦੀ ਹੋ ਜਾਣੀ ਹੈ, ਗਿਰ ਜਾਣੀ ਹੈ। ਪੰਜਾਬ ਦੇ ਪੁੱਤਾਂ ਦੇ ਉੱਪਰ NSA ਲੱਗ ਗਈ, ਪੰਜਾਬ ਦੇ ਪੁੱਤਾਂ ਨੂੰ ਡਿਬਰੂਗੜ੍ਹ ਦੇ ਵਿੱਚ ਭੇਜ ਦਿੱਤਾ ਗਿਆ, ਜੇਲ੍ਹਾਂ ਭਰ ਦਿੱਤੀਆਂ ਗਈਆਂ ਲਗਾਤਾਰ। ਮਾਹੌਲ ਫਿਰ ਉਹੀ 84 ਤੋਂ ਲੈ ਕੇ 95 ਤੱਕ ਦਾ ਜੋ ਦੌਰ ਪੰਜਾਬ ਨੇ ਦੇਖਿਆ ਉਹ ਸਾਹਮਣੇ ਹੂਬਹੂ ਖੜਾ ਕਰ ਦਿੱਤਾ। ਇਹ ਉਸ ਮਾਹੌਲ ਦੇ ਵਿੱਚੋਂ ਕਿਵੇਂ ਗੁਜ਼ਰੇ? ਪੰਜਾਬ ਦੇ ਲੋਕ ਸੱਚੀ ਮੁੱਚੀ ਇਹਨਾਂ ਨੂੰ ਸੱਚੇ ਸਮਝ ਕੇ ਗੱਲਾਂ ਵਿੱਚ ਆ ਗਏ। ਇਹਨਾਂ ਨੇ ਲੋਕਾਂ ਨੂੰ ਬੜਾ ਭਾਰੀ ਧੋਖਾ ਦਿੱਤਾ ਹੈ। ਕਿਸਾਨੀ ਨੂੰ ਇਹ ਕਹਿੰਦਾ ਜੀ ਮੈਂ ਕਿਸਾਨ ਦਾ ਪੁੱਤ ਹੈ, ਤੁਸੀਂ ਮੈਨੂੰ ਜਿਤਾਓ। ਜਿੰਨਾ ਕਿਸਾਨੀ ਦਾ ਨੁਕਸਾਨ ਭਗਵੰਤ ਮਾਨ ਨੇ ਕੀਤਾ ਕਦੇ ਕਿਸੇ ਨੇ ਨਹੀਂ ਕੀਤਾ। 12,000 ਮੁਆਵਜ਼ਾ ਹੁੰਦਾ ਸੀ, ਮੈਂ 2-3 ਮਹੀਨੇ ਮੁੱਖ ਮੰਤਰੀ ਰਿਹਾ, 17,000 ਕਰਕੇ 17,000 ਦਾ ਜਿੰਨਾ ਨਰਮਾ ਮਾਲ ਵਿੱਚ ਖਰਾਬ ਹੋਇਆ ਸੀ ਸਭ ਨੂੰ ਮੁਆਵਜ਼ਾ 17,000 ਪਲੱਸ 10% ਉਹਨਾਂ ਦੇ ਚੋਗਿਆਂ ਨੂੰ ਲੇਬਰ ਨੂੰ ਵੀ ਦਿੱਤਾ। ਤੇ ਇਸ ਬੰਦੇ ਨੇ ਕਿਹਾ ਸੀ ਮੈਂ ਮੁਰਗੀਆਂ ਦੇ ਵੀ ਦੇਵਾਂਗਾ, ਆਂਡਿਆਂ ਦੇ ਵੀ ਦੇਵਾਂਗਾ। 5 ਰੁਪਏ ਕਿਸੇ ਦੇ ਹੱਥ ਦੇ ਮੁਆਵਜ਼ਾ ਨਹੀਂ ਰੱਖਿਆ। ਮੁਆਵਜ਼ਾ 17,000 ਤੋਂ ਘਟਾ ਕੇ 6700 ਕਰਤਾ। ਕਿਸਾਨਾਂ ਦੀ ਉਹ ਕਟਾਈ ਕੀਤੀ ਹੈ ਇਹਨੇ। ਹਰਿਆਣੇ 'ਚੋਂ ਆ ਕੇ ਇੱਧਰ ਗੋਲੀਆਂ ਚਲਾਈਆਂ, ਸਾਡੇ ਕਿਸਾਨ ਮਾਰਿਆ ਗਿਆ, ਸਾਡੇ ਉੱਥੇ ਨੌਜਵਾਨ ਔਰ ਕਿਸਾਨ ਫੱਟੜ ਹੋਏ, ਕਿਸੇ ਤੇ ਇਹਨੇ ਕੋਈ ਕਾਰਵਾਈ ਨਹੀਂ ਕੀਤੀ। ਸਿੱਖੀ ਦੇ ਖਿਲਾਫ ਇਹ ਕਹਿੰਦਾ ਸੀ ਮੈਂ ਸਿੱਖ ਹਾਂ। ਇਹਨੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਗ੍ਰੰਥੀ ਦੱਸਿਆ। ਇਹਨੇ SGPC ਦਾ ਐਕਟ ਅਮੈਂਡ ਕੀਤਾ ਜਿਹੜਾ ਅੱਜ ਤੱਕ ਨਾ ਕਾਂਗਰਸ ਕਰ ਸਕੀ, ਨਾ BJP ਕਰ ਸਕੀ, ਨਾ ਅੰਗਰੇਜ਼ ਕਰ ਸਕੇ। ਔਰ ਇਹ ਸੰਧੀ ਸੀ ਕਿ SGPC ਦਾ ਜਿਹੜਾ 1925 ਦਾ ਸਿੱਖ ਐਕਟ ਹੈ ਉਹਨੂੰ ਤੁਸੀਂ ਅਮੈਂਡ ਨਹੀਂ ਕਰ ਸਕਦੇ ਬਿਨਾਂ ਕੌਨਫੀਡੈਂਸ ਲਏ ਵੇ SGPC ਨੂੰ ਜਾਂ ਸਿੱਖ ਕੌਮ ਨੂੰ। ਇਸ ਨੇ ਲੋਕਾਂ ਦੇ ਨਾਲ ਗਰਦਾਰੀ ਕੀਤੀ, ਸਿੱਖਾਂ ਦੇ ਨਾਲ। ਸਿੱਖਾਂ ਦੇ ਕਾਨੂੰਨ ਨੂੰ ਇਹਨੇ ਅਮੈਂਡ ਕੀਤਾ। ਅਜਿਹੇ ਬੰਦੇ ਨੂੰ ਕਿਆ ਰਗੜ ਕੇ ਫੋੜੇ ਪਰ ਲਾਣਾ? ਕਿੱਧਰ ਦਾ ਇਹ ਸਿੱਖ ਹੈ, ਕਿੱਧਰ ਦਾ ਇਹ ਕਿਸਾਨ ਹੈ? ਇਹ ਦੁਸ਼ਮਣ ਹੈ ਇਹਨਾਂ ਜਮਾਤਾਂ ਦਾ। ਇਸ ਬੰਦੇ ਦਾ ਕਿਆ ਦੀਨ ਧਨ ਮੈਂ ਮੈਨੂੰ ਨਹੀਂ ਪਤਾ, ਲੇਕਿਨ ਇਹ ਸਿੱਖ ਨਹੀਂ ਹੈ, ਇਹ ਕਿਸਾਨ ਨਹੀਂ ਹੈ, ਇਹ ਪੰਜਾਬ ਵਿਰੋਧੀ ਬੰਦਾ ਹੈ। ਤੁਸੀਂ ਕਹਿ ਰਹੇ ਹੋ ਕਿ ਸਿੱਖ ਨਹੀਂ, ਕਿਸਾਨ ਨਹੀਂ, ਪਰ ਮੁੱਖ ਮੰਤਰੀ ਸਾਹਿਬ ਤਾਂ ਇਹ ਕਹਿੰਦੇ ਕਿ ਅਸੀਂ ਰਾਤ ਨੂੰ 2-2 ਵਜੇ ਤੱਕ ਮੀਟਿੰਗਾਂ ਕਰਵਾਉਂਦੇ ਰਹੇ ਹਾਂ ਕਿਸਾਨਾਂ ਦੀਆਂ। ਅੱਜ ਤੱਕ ਕਿਹੜਾ ਮੁੱਖ ਮੰਤਰੀ ਜਿਹੜਾ ਰਾਤ ਨੂੰ 2-2 ਵਜੇ ਤੱਕ ਉੱਠਦਾ ਰਿਹਾ? ਹਾਲਾਂਕਿ ਅਸੀਂ ਤੁਹਾਨੂੰ ਦੇਖਦੇ ਰਹੇ ਹਾਂ, ਤੁਸੀਂ ਚੱਲਦੇ ਫਿਰਦੇ ਰਹੇ ਹੋਗੇ। ਉਹ ਕਹਿੰਦਾ ਜੀ ਮੈਂ ਵਕੀਲ ਬਣਿਆ, ਇਹੀ ਕਹਿੰਦਾ ਕਿਸਾਨਾਂ ਦਾ। ਇਹੋ ਜਿਹੇ ਮਾੜੇ ਵਕੀਲ ਤੇ ਕਿਆ ਕਰਾਉਣਾ ਹੈ ਜਿਹੜਾ ਸਾਰੇ ਕੇਸ ਹਾਰ ਜਾਵੇ? ਉਹ ਇਹੋ ਜਿਹੇ ਵਕੀਲ ਨੂੰ ਕਰਨਾ ਚਾਹੀਦਾ। ਅਜਿਹੇ ਮੀਡੀਏਟਰ, ਇਹੋ ਜਿਹੇ ਲੀਡਰ ਤੋਂ ਕਿਆ ਕਰਾਉਣਾ ਜਿਹੜਾ ਆਪਣੇ ਬੰਦਿਆਂ ਪਰ ਤਾਂ ਚਲਵਾਵੇ ਗੋਲੀਆਂ, ਉਹਨਾਂ ਨੂੰ ਕਰੇ ਫੱਟੜ, ਉਹਨਾਂ ਪਰ ਅਥਰੂ ਗੈਸ ਚੱਲੇ ਤੇ ਦੂਜਿਆਂ ਤੇ ਕੋਈ ਕਾਰਵਾਈ ਨਾ ਬਾਈ ਨਾ ਕਰੇ। ਜਿਹੜਾ ਜਲੰਧਰ ਸੀਟ ਆ, ਇਸ ਨੂੰ ਕਾਫੀ ਹੌਟ ਸੀਟ ਮੰਨਿਆ ਗਿਆ। ਜਦੋਂ ਬਾਈ ਇਲੈਕਸ਼ਨ ਹੋਈ ਉਦੋਂ ਚੌਧਰੀ ਪਰਿਵਾਰ ਤੁਹਾਡੇ ਨਾਲ ਹਿੱਕ ਠੋਕ ਕੇ ਖੜਾ ਸੀ, ਚੌਧਰੀ ਪਰਿਵਾਰ ਨੂੰ ਟਿਕਟ ਦਿੱਤੀ ਗਈ। ਇਸ ਵਾਰ ਜਿਹੜਾ ਕਿ ਉਹ ਵੀ ਬਦਲ ਚੁੱਕੇ ਨੇ। ਇਹ ਚੌਧਰੀ ਪਰਿਵਾਰ ਦੇ ਨਾਲ ਮੈਂ ਖੜਾ ਸੀ ਹਿੱਕ ਠੋਕ ਕੇ ਜਦੋਂ ਉਹਨਾਂ ਨੂੰ ਟਿਕਟ ਮਿਲੀ। ਮੌਕੇ ਦੀ ਸਰਕਾਰ ਨੂੰ ਕਿਵੇਂ ਦੇਖਦੇ ਹੋ? ਜਿਹੜੇ ਵੱਡੇ ਵੱਡੇ ਵਾਅਦੇ ਗਰੰਟੀਆਂ ਦੇ ਕੇ ਸਰਕਾਰ ਆਈ, ਉਹ ਗਰੰਟੀਆਂ ਦੇ ਵਿੱਚੋਂ ਕਿੰਨੀਆਂ ਗਰੰਟੀਆਂ ਪੂਰੀਆਂ ਹੋਈਆਂ? ਕਿਉਂਕਿ ਤੁਸੀਂ ਇੱਕ ਚੋਣ ਕੰਪੇਨ ਕਰ ਰਹੇ ਹੋ, ਲੋਕਾਂ ਦੇ ਵਿੱਚ ਵਿਚਰਦੇ ਹੋ। 26 ਜਨਵਰੀ ਦਾ ਤੇ 15 ਅਗਸਤ ਦਾ ਇੱਕ ਐਸਾ ਦਿਨ ਹੁੰਦਾ ਸੰਵਿਧਾਨ ਦਾ ਜਦੋਂ ਮੁੱਖ ਮੰਤਰੀ ਸਟੇਜ ਤੇ ਖੜ ਕੇ ਆਪਣੀਆਂ ਸਰਕਾਰ ਦੀਆਂ ਉਪਲਬਧੀਆਂ ਗਿਣਾਉਂਦਾ ਹੈ। ਪਰ ਮੁੱਖ ਮੰਤਰੀ ਕੋਲ ਕੋਈ ਸਰਕਾਰ ਦੀ ਉਪਲਬਧੀ ਗਿਣਾਉਣ ਨੂੰ ਹੈ ਹੀ ਨਹੀਂ ਸੀ, ਉਹ ਆਪਣੀ ਉਪਲਬਧੀ ਗਿਣਾਉਣ ਲੱਗ ਗਿਆ।
ਕਹਿੰਦਾ ਜੀ ਮੇਰੇ ਖੁਸ਼ੀ ਆਉਣ ਵਾਲੀ ਹੈ। ਉਹ ਯਾਰ ਤੂੰ ਸਰਕਾਰ ਦੀ ਗੱਲ ਕਰ। ਥੋੜੇ ਦਿਨਾਂ ਬਾਅਦ ਉਹਦੇ ਬੱਚਾ ਹੋਇਆ ਤਾਂ ਮੈਨੂੰ ਪੱਤਰਕਾਰ ਕਹਿੰਦੇ ਬਈ ਜੀ ਉਹਨਾਂ ਦੇ ਬੱਚਾ ਹੋਇਆ, ਤੁਹਾਡਾ ਕੀ ਕਹਿਣਾ? ਮੈਂ ਕਿਹਾ ਜੀ ਉਹਨਾਂ ਨੇ ਐਲਾਨ ਕੀਤਾ ਸੀ ਕਿ ਬੱਚਾ ਹੋਣਾ ਹੈ ਤੇ ਅੱਜ ਬੱਚਾ ਹੋਇਆ। ਮੈਂ ਉਹਨਾਂ ਨੂੰ ਵਧਾਈ ਦਿੰਦਾ, ਪਰ 2 ਸਾਲ ਤੋਂ ਪਹਿਲੇ ਹੀ ਐਲਾਨ ਹੈ ਜਿਹੜਾ ਉਹਨਾਂ ਦਾ ਪੂਰਾ ਹੋਇਆ, ਹੋਰ ਤਾਂ ਕੁਝ ਕੀਤਾ ਨਹੀਂ। ਕਿ ਤੁਸੀਂ ਕਹਿੰਦੇ ਹੋ ਕਿ ਆਮ ਆਦਮੀ ਨੇ ਕੀ ਕੀਤਾ? ਇਹਨਾਂ ਨੇ 2 ਸਾਲ ਦੇ ਵਿੱਚ ਨੁਕਸਾਨ ਕੀਤਾ ਪੰਜਾਬ ਦਾ। 80,000 ਕਰੋੜ ਕਰਜ਼ਾ ਲੈ ਲਿਆ, 1 ਰੁਪਈਆ ਥੱਲੇ ਕਿਤੇ ਲੱਗਿਆ ਵਾ ਨਹੀਂ ਲੱਗਦਾ। ਇਸ ਕਰਕੇ ਇਹਨਾਂ ਨੇ ਸਾਡੇ ਪੈਸੇ ਜਹਾਜ਼ਾਂ ਦੇ ਧੂਏ 'ਚ ਰੋਲਤੇ। ਇਹਨਾਂ ਨੇ ਆਮ ਆਦਮੀ ਪਾਰਟੀ ਦੀ ਮਸ਼ਹੂਰੀਆਂ ਕਰਨ ਵਾਸਤੇ ਸਾਡਾ ਪੈਸਾ ਖਤਮ ਕਰਤਾ। ਇਹ ਲੋਕ ਕਿਸੇ ਤਰ੍ਹਾਂ ਵੀ ਪੰਜਾਬ ਦੇ ਪ੍ਰਸ਼ਾਸਕ ਰਾਜੇ ਜਾਂ ਮੁੱਖ ਮੰਤਰੀ ਰਹਿਣ ਦੇ ਕਾਬਿਲ ਨਹੀਂ ਹੈ। ਜਿਹੜੀ ਕਹਿੰਦੇ ਸੀ ਖੜਾਂਗੇ ਨਾ ਤੇਰੇ ਛੱਡ ਕੇ ਮੈਦਾਨ ਭੱਜ ਗਏ, ਤੁਸੀਂ ਵੀ ਪਿਛਲੀ ਇੰਟਰਵਿਊ ਦੇ ਵਿੱਚ ਇੱਕ ਜ਼ਿਕਰ ਕੀਤਾ, ਉਹ ਕਿਹੜੇ ਬੰਦੇ ਸੀ ਜਿਹੜੇ ਮੈਦਾਨ ਛੱਡ ਕੇ ਭੱਜ ਗਏ? ਮੌਸਮ ਵਾਂਗੂ ਬਦਲ ਗਏ, ਅਸੀਂ ਰੁੱਖਾਂ ਵਾਂਗੂ ਖੜੇ ਰਹੇ। ਲੋਕ ਉਸੇ ਤਰ੍ਹਾਂ ਖੜੇ ਆ ਰੁੱਖਾਂ ਵਾਂਗੂ। ਲੋਕ ਪਾਰਟੀ ਦੀ ਮਦਦ ਕਰ ਰਹੇ ਆ। ਜਿਵੇਂ ਪੰਜਾਬ ਦੇ ਮੌਸਮ ਬਦਲ ਰਹੇ ਨੇ, ਉਵੇਂ ਜ਼ਿਕਰੀ ਸਿਆਸਤਦਾਨ ਵੀ ਬਦਲ ਰਹੇ ਨੇ। ਤੁਹਾਡੇ ਅਜ਼ੀਜ਼ ਰਹੇ ਦਲਵੀਰ ਸਿੰਘ ਗੋਲਡੀ, ਉਹ ਵੀ ਆਮ ਆਦਮੀ ਪਾਰਟੀ ਚਲੇ ਗਏ। ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਦੇ ਵੱਲੋਂ ਕੱਲ ਇੱਕ ਕੰਪੇਨ ਕਰੀ ਜਾ ਰਹੀ ਸੀ, ਕਹਿ ਰਹੇ ਸੀ ਕਿ ਦੂਜੀਆਂ ਪਾਰਟੀਆਂ ਨੂੰ ਲੀਡਰ ਹੀ ਨਹੀਂ ਮਿਲ ਰਹੇ, ਉਹ ਸਾਡੇ ਤੋਂ ਮੰਗ ਰਹੇ ਨੇ ਲੀਡਰ। ਕਹਿੰਦੇ ਛੱਜ ਤਾਂ ਬੋਲੇ, ਛਾਨਣੇ ਵੀ ਬੋਲੇ। ਤੁਸੀਂ ਦੱਸੋ, ਇੱਥੇ ਬਾਈ ਇਲੈਕਸ਼ਨ ਆਈ, ਇਹਨਾਂ ਨੂੰ ਬੰਦਾ ਨਹੀਂ ਮਿਲਿਆ, ਇਹਨਾਂ ਨੇ ਕਾਂਗਰਸ ਚੋਂ ਰਿੰਕੂ ਲਿਆ। ਉਸ ਤੋਂ ਬਾਅਦ ਹੁਣ ਫੇਰ ਰਿੰਕੂ ਇਹਨਾਂ ਨੂੰ ਛੱਡ ਕੇ ਚਲੇ ਗਿਆ, ਫੇਰ ਬੰਦਾ ਨਹੀਂ ਮਿਲਿਆ, ਇਹਨਾਂ ਨੇ ਅਕਾਲੀਆਂ ਚੋਂ ਰਿੰਕੂ ਲਿਆ। ਮੈਂ ਪਹਿਲਾਂ ਕਿਹਾ ਸੀ ਸ਼ਰਾਬੀ ਨੂੰ ਤਾਂ ਕੋਈ ਨਿਆਣਾ ਨਹੀਂ ਫੜਾਉਂਦਾ, ਆਪਾਂ ਪੰਜਾਬ ਸਾਂਭੀ ਜਾਂਦੇ ਆ। ਤੇ ਅੱਜ ਪੰਜਾਬ ਦਾ ਇੰਨਾ ਬੜਾ ਨੁਕਸਾਨ ਹੋ ਗਿਆ। ਪਿਛਲੇ 2 ਸਾਲ ਕਾਲੇ ਅੱਖਰਾਂ 'ਚ ਲਿਖਣ ਵਾਲੇ ਸਾਲ ਬਣ ਗਏ ਆ। ਤੇ ਜੇ ਇਹ ਹੋਰ ਥੋੜੀ ਦੇਰ ਰਹਿ ਗਏ ਤਾਂ ਇਹ ਪੰਜਾਬ ਨੂੰ ਬਿਲਕੁਲ ਮੜੀਆ ਮੀਟ ਕਰ ਦੇਣਗੇ। ਇਹਨਾਂ ਨੇ ਲੋਕਾਂ ਨੂੰ ਬੜਾ ਭਾਰੀ ਧੋਖਾ ਦਿੱਤਾ ਹੈ। ਕਿਸਾਨੀ ਨੂੰ ਇਹ ਕਹਿੰਦਾ ਜੀ ਮੈਂ ਕਿਸਾਨ ਦਾ ਪੁੱਤ, ਤੁਸੀਂ ਮੈਨੂੰ ਜਿਤਾਓ। ਜਿੰਨਾ ਕਿਸਾਨੀ ਦਾ ਨੁਕਸਾਨ ਭਗਵੰਤ ਮਾਨ ਨੇ ਕੀਤਾ ਕਦੇ ਕਿਸੇ ਨੇ ਨਹੀਂ ਕੀਤਾ। ਤੇ ਇਸ ਬੰਦੇ ਨੇ ਕਿਹਾ ਸੀ ਮੈਂ ਮੁਰਗੀਆਂ ਦੇ ਵੀ ਦੇਵਾਂਗਾ, ਆਂਡਿਆਂ ਦੇ ਵੀ ਦੇਵਾਂਗਾ। 5 ਰੁਪਏ ਕਿਸੇ ਦੇ ਹੱਥ ਦੇ ਮੁਆਵਜ਼ਾ ਨਹੀਂ ਰੱਖਿਆ। ਮੁਆਵਜ਼ਾ 17,000 ਤੋਂ ਘਟਾ ਕੇ 6700 ਕਰਤਾ। ਸਿੱਖੀ ਦੇ ਖਿਲਾਫ ਇਹ ਕਹਿੰਦਾ ਸੀ ਮੈਂ ਸਿੱਖ ਹੈ। ਇਹਨੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਗ੍ਰੰਥੀ ਦੱਸਿਆ। ਸਿੱਖਾਂ ਦੇ ਕਾਨੂੰਨ ਨੂੰ ਇਹਨੇ ਅਮੈਂਡ ਕੀਤਾ। ਅਜਿਹੇ ਬੰਦੇ ਨੂੰ ਕਿਆ ਰਗੜ ਕੇ ਫੋੜੇ ਪਰ ਲਾਣਾ? ਕਿੱਧਰ ਦਾ ਇਹ ਸਿੱਖ ਹੈ? ਸਿਰ ਤੇ ਤਾਜ ਵੇਖਣ ਨੂੰ ਜਵਾਨਾ ਰੁਕ ਗਿਆ ਏ, ਫਿਰ ਉਹੀ ਪਰਵਾਜ਼ ਵੇਖਣ ਨੂੰ। ਤਾਂ ਵਾਕਈ ਜਿਹੜਾ ਕਿ ਜਵਾਨਾ ਇੱਕ ਸਮੇਂ ਦੇ ਲਈ ਰੁਕ ਗਿਆ ਸੀ ਕਿ ਸਰਦਾਰ ਚਰਨਜੀਤ ਸਿੰਘ ਚੰਨੀ ਜਿਹੜੇ ਕਿ ਸਾਬਕਾ ਮੁੱਖ ਮੰਤਰੀ ਨੇ, ਫਿਰ ਕਦੋਂ ਲੋਕਾਂ ਦੇ ਵਿੱਚ ਵਿਚਰਨਗੇ, ਕਦੋਂ ਜਿਹੜਾ ਕਿ ਸਾਡੇ ਮੁੱਦਿਆਂ ਦੀ ਗੱਲ ਕਰਨਗੇ। ਤਾਂ ਸਾਡੇ ਨਾਲ ਅੱਜ ਸਾਬਕਾ ਸੀਐਮ ਮੌਜੂਦ ਨੇ। ਚੰਨੀ ਸਾਹਿਬ ਬਹੁਤ ਸਵਾਗਤ ਆ। ਵਾਹਿਗੁਰੂ ਜੀ ਕਾ ਖਾਲਸਾ। ਧੰਨਵਾਦ। ਜਿਵੇਂ ਮੈਂ ਸ਼ੁਰੂਆਤ ਦੇ ਵਿੱਚ ਕਿਹਾ ਕਿ ਕਲੇਜੇ ਤੀਰ ਵੇਖਣ ਨੂੰ, ਸਿਰ ਤੇ ਤਾਜ ਵੇਖਣ ਨੂੰ ਜਵਾਨਾ ਰੁਕ ਗਿਆ ਏ, ਫਿਰ ਉਹੀ ਪਰਵਾਜ਼ ਵੇਖਣ ਨੂੰ। ਵਾਕਈ ਜਵਾਨਾ ਰੁਕ ਗਿਆ ਸੀ ਇੱਕ ਸਮੇਂ ਦੇ ਲਈ। ਪਰਮਾਤਮਾ ਦੀ ਮੌਜ ਹੁੰਦੀ ਹੈ, ਉਹ ਜਿੱਥੇ ਰੱਖਦਾ ਉੱਥੇ ਬੰਦੇ ਨੂੰ ਰਹਿਣਾ ਚਾਹੀਦਾ। ਤਾਂ ਇੱਕ ਵਾਰ ਜ਼ਰੂਰ ਹਾਰ ਦੇ ਕਾਰਨ ਔਰ ਕੰਮ ਨਹੀਂ ਸੀ ਲੋਕਾਂ ਵਾਸਤੇ, ਲੇਕਿਨ ਮੈਂ ਫਿਰ ਵੀ ਲੋਕਾਂ 'ਚ ਵਿਚਰਦਾ ਰਿਹਾ। ਤੇ ਅੱਜ ਫਿਰ ਮੌਕਾ ਲੋਕ ਔਰ ਪਰਮਾਤਮਾ ਵੱਲੋਂ ਦਿੱਤਾ ਜਾ ਰਿਹਾ ਹੈ। ਤੇ ਇਲੈਕਸ਼ਨ ਦਾ ਟਿਕਟ ਮਿਲਿਆ, ਜਲੰਧਰ ਵਿੱਚ ਆਇਆ। ਵੱਡਾ ਉਤਸ਼ਾਹ ਜਿਹੜਾ ਹੈ ਲੋਕਾਂ ਦਾ ਦੇਖਣ ਨੂੰ ਮਿਲ ਰਿਹਾ ਇੱਥੇ। ਤੇ ਲੋਕ ਆਪ ਉਮੜ ਕੇ ਮੀਟਿੰਗਾਂ ਕਰਾ ਰਹੇ। ਮੇਰੀ ਇਲੈਕਸ਼ਨ ਲੋਕ ਹੀ ਚਲਾ ਰਹੇ ਆ, ਮੈਂ ਨਹੀਂ ਚਲਾ ਰਿਹਾ। ਤੇ ਵੱਡੇ ਪੱਧਰ ਤੇ ਮੈਨੂੰ ਰੁਝਾਨ ਦਿਖ ਰਿਹਾ। ਚੰਨੀ ਸਾਹਿਬ, ਜਿਹੜਾ ਜਲੰਧਰ ਸੀਟ ਆ, ਇਸ ਨੂੰ ਕਾਫੀ ਹੌਟ ਸੀਟ ਮੰਨਿਆ ਗਿਆ। ਜਦੋਂ ਬਾਈ ਇਲੈਕਸ਼ਨ ਹੋਈ ਉਦੋਂ ਚੌਧਰੀ ਪਰਿਵਾਰ ਤੁਹਾਡੇ ਨਾਲ ਹਿੱਕ ਠੋਕ ਕੇ ਖੜਾ ਸੀ। ਚੌਧਰੀ ਪਰਿਵਾਰ ਨੂੰ ਟਿਕਟ ਦਿੱਤੀ ਗਈ। ਇਸ ਵਾਰ ਜਿਹੜਾ ਕਿ ਉਹ ਵੀ ਬਦਲ ਚੁੱਕੇ ਨੇ। ਇਹ ਚੌਧਰੀ ਪਰਿਵਾਰ ਦੇ ਨਾਲ ਮੈਂ ਖੜਾ ਸੀ ਇੱਕ ਠੋਕ ਕੇ। ਜਦੋਂ ਉਹਨਾਂ ਨੂੰ ਟਿਕਟ ਮਿਲੀ ਤਾਂ ਉਹਨਾਂ ਨੇ ਮੈਨੂੰ ਕਿਹਾ ਸੀ ਕਿ ਅਸੀਂ ਤੁਹਾਡੇ ਘਰ ਆਉਣਾ ਹੈ ਤੁਹਾਨੂੰ ਕਹਿਣ ਵਾਸਤੇ। ਮੈਂ ਕਿਹਾ ਵੀ ਤੁਹਾਨੂੰ ਆਉਣ ਦੀ ਕੀ ਲੋੜ ਹੈ, ਤੁਹਾਨੂੰ ਪਾਰਟੀ ਨੇ ਟਿਕਟ ਦੇ ਦਿੱਤੀ, ਮੈਂ ਆ ਰਿਹਾ। ਤੇ ਮੈਂ ਇੱਥੇ ਆ ਕੇ ਉਹਨਾਂ ਦੀ ਪੂਰੀ ਮਦਦ ਕੀਤੀ। ਲੇਕਿਨ ਉਹ ਕਿਸੇ ਮੈਨੂੰ ਇਹ ਲੱਗਦਾ ਕਿ ਉਹ ਸਿਰਫ ਇੰਨਾ ਹੀ ਚਾਹੁੰਦੇ ਕਿ ਉਹਨਾਂ ਦੇ ਪਰਿਵਾਰ ਵਿੱਚ ਹੀ ਸਭ ਕੁਝ ਰਹੇ। ਉਹਨਾਂ ਦੇ ਪਰਿਵਾਰ 'ਚ ਇੱਕ MLA ਹੈਗਾ ਤੇ MP ਵੀ ਪਹਿਲਾਂ ਰਿਹਾ ਤੇ ਹੁਣ ਮਾਤਾ ਜੀ ਬਜ਼ੁਰਗ ਵੀ ਹੋ ਗਏ ਆ। ਸੋ ਜ਼ਰੂਰੀ ਨਹੀਂ ਸੀ ਕਿ ਉਹਨਾਂ ਨੂੰ ਟਿਕਟ ਮਿਲਦਾ। ਉਹਨਾਂ ਨੂੰ ਇਹ ਰੀਕਨਸਾਈਲ ਕਰਨਾ ਚਾਹੀਦਾ ਸੀ ਤੇ ਅੱਗੇ ਵਧਣਾ ਚਾਹੀਦਾ ਸੀ। ਚੰਨੀ ਸਾਹਿਬ, ਮੌਕੇ ਦੀ ਸਰਕਾਰ ਨੂੰ ਕਿਵੇਂ ਦੇਖਦੇ ਹੋ? ਜਿਹੜੇ ਵੱਡੇ ਵੱਡੇ ਵਾਅਦੇ ਗਰੰਟੀਆਂ ਦੇ ਕੇ ਸਰਕਾਰ ਆਈ, ਉਹ ਗਰੰਟੀਆਂ ਦੇ ਵਿੱਚੋਂ ਕਿੰਨੀਆਂ ਗਰੰਟੀਆਂ ਪੂਰੀਆਂ ਹੋਈਆਂ? ਕਿਉਂਕਿ ਤੁਸੀਂ ਇੱਕ ਚੋਣ ਕੰਪੇਨ ਕਰ ਰਹੇ ਹੋ, ਲੋਕਾਂ ਦੇ ਵਿੱਚ ਵਿਚਰਦੇ ਹੋ।
ਪਿਛਲੀ 26 ਜਨਵਰੀ ਨੂੰ ਮੈਂ ਦੇਖਿਆ ਸੀ ਕਿ 26 ਜਨਵਰੀ ਦਾ ਤੇ 15 ਅਗਸਤ ਦਾ ਇੱਕ ਐਸਾ ਦਿਨ ਹੁੰਦਾ ਸੰਵਿਧਾਨ ਦਾ ਜੀ ਜਦੋਂ ਮੁੱਖ ਮੰਤਰੀ ਸਟੇਜ ਤੇ ਖੜ ਕੇ ਆਪਣੀਆਂ ਸਰਕਾਰ ਦੀਆਂ ਉਪਲਬਧੀਆਂ ਗਿਣਾਉਂਦਾ ਪਰ ਮੁੱਖ ਮੰਤਰੀ ਕੋਲ ਕੋਈ ਸਰਕਾਰ ਦੀ ਉਪਲਬਧੀ ਗਿਣਾਉਣ ਨੂੰ ਹੈ ਹੀ ਨਹੀਂ ਸੀ। ਉਹ ਆਪਣੀ ਉਪਲਬਧੀ ਗਿਣਾਉਣ ਲੱਗ ਗਿਆ। ਕਹਿੰਦਾ ਜੀ ਮੇਰੇ ਖੁਸ਼ੀ ਆਉਣ ਵਾਲੀ ਹੈ। ਉਹ ਯਾਰ ਤੂੰ ਸਰਕਾਰ ਦੀ ਗੱਲ ਕਰ। ਥੋੜੇ ਦਿਨਾਂ ਬਾਅਦ ਉਹਦੇ ਬੱਚਾ ਹੋਇਆ ਤਾਂ ਮੈਨੂੰ ਪੱਤਰਕਾਰ ਕਹਿੰਦੇ ਬਈ ਜੀ ਉਹਨਾਂ ਦੇ ਬੱਚਾ ਹੋਇਆ ਤੁਹਾਡਾ ਕੀ ਕਹਿਣਾ। ਮੈਂ ਕਿਹਾ ਜੀ ਉਹਨਾਂ ਨੇ ਐਲਾਨ ਕੀਤਾ ਸੀ ਕਿ ਬੱਚਾ ਹੋਣਾ ਤੇ ਅੱਜ ਬੱਚਾ ਹੋਇਆ। ਮੈਂ ਉਹਨਾਂ ਨੂੰ ਵਧਾਈ ਦਿੰਦਾ ਪਰ 2 ਸਾਲ 'ਚ ਪਹਿਲੇ ਹੀ ਐਲਾਨ ਹੈ ਜਿਹੜਾ ਉਹਨਾਂ ਦਾ ਪੂਰਾ ਹੋਇਆ, ਹੋਰ ਤਾਂ ਕੁਝ ਕੀਤਾ ਨਹੀਂ। ਤੁਸੀਂ ਤਾਂ ਮੈਨੂੰ ਦੱਸੋ ਕਿਸੇ ਪੰਚਾਇਤ ਦੇ ਹੱਥ ਤੇ 5 ਰੁਪਏ ਨਹੀਂ ਰੱਖੇ, ਕਿਸੇ ਕਾਰਪੋਰੇਸ਼ਨ ਨੂੰ ਪੈਸੇ ਨਹੀਂ ਦਿੱਤੇ ਔਰ ਬਾਹਰ ਕਿਸ ਤਰ੍ਹਾਂ ਕੂੜਾ ਪਿਆ ਜਲੰਧਰ ਦੇ ਵਿੱਚ। ਨਸ਼ਿਆਂ ਦੀ ਇੰਨੀ ਭਰਮਾਰ ਹੋ ਗਈ ਹੈ। ਇਹ ਕਹਿੰਦੇ ਸੀ ਅਸੀਂ ਇਨਕਲਾਬੀ ਹੈ, ਨਸ਼ਾ ਖਤਮ ਕਰ ਦਾਂਗੇ। ਇੱਥੇ ਜਲੰਧਰ ਦੇ ਵਿੱਚ ਸਭ ਤੋਂ ਬੜਾ ਇਸ਼ੂ ਹੀ ਨਸ਼ਿਆਂ ਦਾ ਹੈ। ਮਾਵਾਂ ਭੈਣਾਂ ਬੱਚੇ ਨੌਜਵਾਨ ਮੁੰਡੇ ਮੇਰੇ ਸਾਹਮਣੇ ਖੜੇ ਹੋ ਜਾਂਦੇ ਜੀ ਸਾਡਾ ਨਸ਼ਾ ਖਤਮ ਕਰੋ। ਇਸ ਤਰੀਕੇ ਦੇ ਨਾਲ ਇੱਥੇ ਇਹਨਾਂ ਦੇ ਆਪਣੇ ਲੀਡਰ ਨਸ਼ਾ ਬਕਵਾ ਰਹੇ ਹੈ ਜਿਹਦੇ ਕਰਕੇ ਇੱਥੇ ਅਰਾਜਕਤਾ ਫੈਲੀ ਹੋਈ ਹੈ। ਲੁੱਟਾਂ ਖੋਹਾਂ ਹੋ ਰਹੀਆਂ ਇੱਥੇ, ਦੜਾ ਸੱਟਾ ਚੱਲਦਾ ਇੱਥੇ, ਲਾਟਰੀ ਦਾ ਸਿਸਟਮ ਚੱਲਦਾ। ਜਿੰਨੀਆਂ ਕੁਰੀਤੀਆਂ ਸਮਾਜ ਦੇ ਵਿੱਚ ਹੋ ਸਕਦੀਆਂ ਉਸ ਤੋਂ ਵੀ ਜ਼ਿਆਦਾ ਇੱਥੇ ਜਲੰਧਰ ਦੇ ਵਿੱਚ ਇਹਨਾਂ ਦੇ ਆਪਣੇ ਲੀਡਰਾਂ ਵੱਲੋਂ ਫੈਲਾਈਆਂ ਜਾ ਰਹੀਆਂ ਜਿਹਦੇ ਨਾਲ ਲੋਕ ਬੜੇ ਤੰਗ ਹੈ। ਤੇ ਇਸ ਕਰਕੇ ਕਿ ਤੁਸੀਂ ਕਹਿੰਦੇ ਹੋ ਕਿ ਆਮ ਆਦਮੀ ਨੇ ਕੀ ਕੀਤਾ, ਇਹਨਾਂ ਨੇ 2 ਸਾਲ ਦੇ ਵਿੱਚ ਨੁਕਸਾਨ ਕੀਤਾ ਪੰਜਾਬ ਦਾ। 80,000 ਕਰੋੜ ਕਰਜ਼ਾ ਲੈ ਲਿਆ, 1 ਰੁਪਈਆ ਥੱਲੇ ਕਿਤੇ ਲੱਗਿਆ ਵਾ ਨਹੀਂ ਲੱਗਦਾ। ਇਸ ਕਰਕੇ ਇਹਨਾਂ ਨੇ ਸਾਡੇ ਪੈਸੇ ਜਹਾਜ਼ਾਂ ਦੇ ਧੂਏ 'ਚ ਰੋਲਤੇ। ਇਹਨਾਂ ਨੇ ਆਮ ਆਦਮੀ ਪਾਰਟੀ ਦੀ ਮਸ਼ਹੂਰੀਆਂ ਕਰਨ ਵਾਸਤੇ ਸਾਡਾ ਪੈਸਾ ਖਤਮ ਕਰਤਾ। ਇਹ ਲੋਕ ਕਿਸੇ ਤਰ੍ਹਾਂ ਵੀ ਪੰਜਾਬ ਦੇ ਪ੍ਰਸ਼ਾਸਕ ਰਾਜੇ ਜਾਂ ਮੁੱਖ ਮੰਤਰੀ ਰਹਿਣ ਦੇ ਕਾਬਿਲ ਨਹੀਂ ਹੈ। ਜਿਹੜੇ ਕਹਿੰਦੇ ਸੀ ਖੜਾਂਗੇ ਨਾ ਤੇਰੇ ਛੱਡ ਕੇ ਮੈਦਾਨ ਭੱਜ ਗਏ, ਤੁਸੀਂ ਵੀ ਪਿਛਲੀ ਇੰਟਰਵਿਊ ਦੇ ਵਿੱਚ ਇੱਕ ਜ਼ਿਕਰ ਕੀਤਾ, ਤਾਂ ਕਿਹੜੇ ਬੰਦੇ ਸੀ ਜਿਹੜੇ ਮੈਦਾਨ ਛੱਡ ਕੇ ਭੱਜ ਗਏ? ਨਹੀਂ ਉਹ ਤਾਂ ਕਿਸੇ ਨੇ ਇਹਦੇ ਬਾਰੇ ਪੁੱਛਿਆ ਸੀ, ਚੌਧਰੀ ਬਾਰੇ ਜਾਂ ਸਾਡੇ ਅਸਲ ਦੇ ਵਿੱਚ 2-3 ਲੀਡਰ ਜ਼ਰੂਰ ਗਏ ਹੈ, ਵਰਕਰ ਕੋਈ ਨਹੀਂ ਖੜਾ, ਲੋਕ ਉੱਥੇ ਖੜੇ ਹੈ। ਕਹਿੰਦਾ ਉਹ ਮੌਸਮ ਵਾਂਗੂ ਬਦਲ ਗਏ, ਅਸੀਂ ਰੁੱਖਾਂ ਵਾਂਗੂ ਖੜੇ ਰਹੇ। ਲੋਕ ਉਸੇ ਤਰ੍ਹਾਂ ਖੜੇ ਹੈ ਰੁੱਖਾਂ ਵਾਂਗੂ। ਲੋਕ ਪਾਰਟੀ ਦੀ ਮਦਦ ਕਰ ਰਹੇ ਹੈ। ਕਿਸੇ ਲੋਕਾਂ ਨੇ ਸਾਬਤ ਕਰਤਾ ਕਿ ਅਸੀਂ ਤੁਹਾਨੂੰ ਲੀਡਰ ਬਣਾਉਂਦੇ ਹੋ, ਤੁਸੀਂ ਸਾਨੂੰ ਵੋਟਰ ਨਹੀਂ ਬਣਾਉਂਦੇ। ਤੇ ਲੋਕ ਨੇ ਇਹ ਵੀ ਸਾਬਤ ਕਰਤਾ ਕਿ ਜੇ ਤੁਸੀਂ ਬਦਲੋਗੇ ਤਾਂ ਅਸੀਂ ਨਹੀਂ ਬਦਲਦੇ, ਅਸੀਂ ਆਪਣੀ ਪਾਰਟੀ ਔਰ ਸਮਾਜ ਔਰ ਲੋਕਾਂ ਦੀ ਬਿਹਤਰੀ ਵਾਸਤੇ ਖੜੇ ਆ। ਜਿਵੇਂ ਪੰਜਾਬ ਦੇ ਮੌਸਮ ਬਦਲ ਰਹੇ ਨੇ ਉਵੇਂ ਜ਼ਿਕਰੀ ਸਿਆਸਤਦਾਨ ਵੀ ਬਦਲ ਰਹੇ ਨੇ। ਤੁਹਾਡੇ ਅਜ਼ੀਜ਼ ਰਹੇ ਦਲਵੀਰ ਸਿੰਘ ਗੋਲਡੀ, ਉਹ ਵੀ ਆਮ ਆਦਮੀ ਪਾਰਟੀ 'ਚ ਚਲੇ ਗਏ। ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਦੇ ਵੱਲੋਂ ਕੱਲ ਇੱਕ ਕੰਪੇਨ ਕਰੀ ਜਾ ਰਹੀ ਸੀ, ਕਹਿ ਰਹੇ ਸੀ ਕਿ ਦੂਜੀਆਂ ਪਾਰਟੀਆਂ ਨੂੰ ਲੀਡਰ ਹੀ ਨਹੀਂ ਮਿਲ ਰਹੇ, ਉਹ ਸਾਡੇ ਤੋਂ ਮੰਗ ਰਹੇ ਨੇ ਲੀਡਰ। ਭਗਵੰਤ ਮਾਨ ਕਹਿ ਰਿਹਾ ਸੀ ਇਹ ਕਹਿੰਦੇ ਛੱਜ ਤਾਂ ਬੋਲੇ ਛਾਨਣੀ ਵੀ ਬੋਲੇ। ਤੁਸੀਂ ਦੱਸੋ ਇੱਥੇ ਬਾਈ ਇਲੈਕਸ਼ਨ ਆਈ, ਇਹਨਾਂ ਨੂੰ ਬੰਦਾ ਨਹੀਂ ਮਿਲਿਆ, ਇਹਨਾਂ ਨੇ ਕਾਂਗਰਸ 'ਚੋਂ ਰਿੰਕੂ ਲਿਆ। ਉਸ ਤੋਂ ਬਾਅਦ ਹੁਣ ਫੇਰ ਰਿੰਕੂ ਇਹਨਾਂ ਨੂੰ ਛੱਡ ਕੇ ਚਲੇ ਗਿਆ, ਫੇਰ ਬੰਦਾ ਨਹੀਂ ਮਿਲਿਆ, ਇਹਨਾਂ ਨੇ ਅਕਾਲੀਆਂ 'ਚੋਂ ਢੀਨੂ ਲਿਆ। ਆ ਹੁਸ਼ਿਆਰਪੁਰ ਦੇ ਵਿੱਚ ਇਹ ਚੱਬੇਵਾਲ ਨੂੰ ਕਾਂਗਰਸ 'ਚੋਂ ਲਿਆ ਕੇ ਖੜਾ ਕੀਤਾ ਹੈ। ਫਤਿਹਗੜ੍ਹ ਸਾਹਿਬ ਦੇ ਵਿੱਚ ਕਾਂਗਰਸ 'ਚੋਂ ਜੀਪੀ ਨੂੰ ਜਾ ਕੇ ਖੜਾ ਕੀਤਾ ਹੈ। ਮੈਂ ਪੁੱਛਣਾ ਚਾਹੁੰਦਾ ਹਾਂ ਕਿ ਬੰਦੇ ਤਾਂ ਤੁਹਾਨੂੰ ਨਹੀਂ ਮਿਲ ਰਹੇ, ਪਰ ਮੈਂ ਇਹ ਵੀ ਪੁੱਛਣਾ ਚਾਹੁੰਦਾ ਕਿ ਜਿਹੜੇ ਇਨਕਲਾਬ ਦੇ ਨਾਅਰੇ ਥੱਲੇ ਨੌਜਵਾਨ ਆਏ ਸੀ ਤੁਹਾਡੇ ਕੋਲ, ਜਿਨ੍ਹਾਂ ਨੇ ਆਪਣੇ ਘਰ ਦਾ ਦਾਅ 'ਤੇ ਲਾਤੇ, ਜਿਨ੍ਹਾਂ ਨੇ ਆਪਣੀ ਸਾਰਾ ਕੁਝ ਦਾਅ 'ਤੇ ਲਾ ਕੇ ਪਾਰਟੀ ਨੂੰ ਇਹ ਸਮਝ ਕੇ ਤਗੜਾ ਕੀਤਾ ਕਿ ਤੁਸੀਂ ਇਨਕਲਾਬੀ ਹੋ, ਉਹਨਾਂ ਨੂੰ ਕਿਉਂ ਨਹੀਂ ਟਿਕਟ? ਕਿਉਂ ਨੌਜਵਾਨਾਂ ਨੂੰ ਤੁਸੀਂ ਬਰਗਲਾ ਕੇ ਪਿੱਛੇ ਤਾਂ ਲਾਇਆ ਲੇਕਿਨ ਟਿਕਟਾਂ ਨਹੀਂ? ਟਿਕਟਾਂ ਤੁਸੀਂ ਫੇਰ ਬਾਹਰ ਤੋਂ ਲਿਆ ਕੇ ਦਿੰਦੇ ਹੋ। ਤੁਸੀਂ ਪਹਿਲਾਂ ਕਹਿੰਦੇ ਸੀ ਅਸੀਂ ਤਾਂ ਫੜੀ ਵਾਲੇ ਨੂੰ ਵੀ MLA ਮੰਤਰੀ ਬਣਾ ਦਿੰਦੇ, ਹੁਣ ਕਿਉਂ ਨਹੀਂ ਦਿੱਤੀ ਉਹਨਾਂ ਨੂੰ ਟਿਕਟਾਂ ਜਿਹੜੇ ਤੁਹਾਡੇ ਪਿੱਛੇ ਲੱਗੇ ਹੋਏ ਸੀ? ਇਹਨਾਂ ਦੀਆਂ ਇਹ ਕਹਿੰਦੇ ਸੀ ਅਸੀਂ ਕਿਸੇ ਨਾਲ ਅਲਾਇੰਸ ਨਹੀਂ ਕਰਦੇ, ਹੁਣ ਕਾਂਗਰਸ ਨਾਲ ਵੀ ਕੀਤਾ ਹੋਇਆ, ਇਹ ਇੰਡੀਆ ਅਲਾਇੰਸ ਵਿੱਚ ਵੀ ਹੈਗੇ। ਇਹ ਕਹਿੰਦੇ ਸੀ ਅਸੀਂ ਬਾਹਰੋਂ ਬੰਦਾ ਨਹੀਂ ਲਿਆਉਂਦੇ, ਇਹ ਕਹਿੰਦੇ ਸੀ ਅਸੀਂ VIP ਕਲਚਰ ਖਤਮ ਕਰ ਦਾਂਗੇ, ਇਹ ਕਹਿੰਦੇ ਜੀ ਅਸੀਂ ਕਰਪਸ਼ਨ ਨਹੀਂ ਕਰਾਂਗੇ। ਇੱਥੇ ਦੁਨੀਆ ਭਰ ਦੀ ਕਰਪਸ਼ਨ ਹੋ ਰਹੀ, ਦੁਨੀਆ ਭਰ ਦੇ ਨਸ਼ੇ ਵਿਕ ਰਹੇ। ਕਿਹੜੀ ਆਈਡੀਓਲੋਜੀ ਪਰ ਭਗਵੰਤ ਮਾਨ ਖੜਾ ਹੈ? ਕਰ ਕਿਆ ਰਿਹਾ ਹੈ? ਮੈਂ ਪਹਿਲਾਂ ਕਿਹਾ ਸੀ ਸ਼ਰਾਬੀ ਨੂੰ ਤਾਂ ਕੋਈ ਨਿਆਣਾ ਨਹੀਂ ਫੜਾਉਂਦਾ, ਆਪਾਂ ਪੰਜਾਬ ਸਾਂਭੀ ਜਾਂਦੇ ਹਾਂ। ਤੇ ਅੱਜ ਪੰਜਾਬ ਦਾ ਇੰਨਾ ਬੜਾ ਨੁਕਸਾਨ ਹੋ ਗਿਆ। ਪਿਛਲੇ 2 ਸਾਲ ਕਾਲੇ ਅੱਖਰਾਂ 'ਚ ਲਿਖਣ ਵਾਲੇ ਸਾਲ ਬਣ ਗਏ ਆ। ਤੇ ਜੇ ਇਹ ਹੋਰ ਥੋੜੀ ਦੇਰ ਰਹਿ ਗਏ ਤਾਂ ਇਹ ਪੰਜਾਬ ਨੂੰ ਬਿਲਕੁਲ ਮਲੀਆ ਮੇਟ ਕਰ ਦੇਣਗੇ।
ਮੈਂ ਇਹ ਦੱਸ ਰਿਹਾ ਤੁਹਾਨੂੰ ਕਿ ਆਹ 4 ਤਰੀਕ ਲੰਘਣੀ ਹੈ ਜੀ। 2 ਮਹੀਨੇ ਦੇ ਵਿੱਚ ਇਹ ਜਿਹੜੀ ਸਰਕਾਰ ਹੈ ਚਲਦੀ ਹੋ ਜਾਣੀ ਹੈ, ਗਿਰ ਜਾਣੀ ਹੈ। ਪੰਜਾਬ ਦੇ ਪੁੱਤਾਂ ਦੇ ਉੱਪਰ NSA ਲੱਗ ਗਈ, ਪੰਜਾਬ ਦੇ ਪੁੱਤਾਂ ਨੂੰ ਡਿਬਰੂਗੜ੍ਹ ਦੇ ਵਿੱਚ ਭੇਜ ਦਿੱਤਾ ਗਿਆ, ਜੇਲ੍ਹਾਂ ਭਰ ਦਿੱਤੀਆਂ ਗਈਆਂ ਲਗਾਤਾਰ। ਮਾਹੌਲ ਫਿਰ ਉਹੀ 84 ਤੋਂ ਲੈ ਕੇ 95 ਤੱਕ ਦਾ ਜੋ ਦੌਰ ਪੰਜਾਬ ਨੇ ਦੇਖਿਆ ਉਹ ਸਾਹਮਣੇ ਹੂ ਖੜਾ ਕਰ ਦਿੱਤਾ। ਇਹ ਉਸ ਮਾਹੌਲ ਦੇ ਵਿੱਚੋਂ ਕਿਵੇਂ ਗੁਜ਼ਰੇ? ਪੰਜਾਬ ਦੇ ਲੋਕ ਸੱਚੀ ਮੁੱਚੀ ਇਹਨਾਂ ਨੂੰ ਸੱਚੇ ਸਮਝ ਕੇ ਗੱਲਾਂ ਵਿੱਚ ਆ ਗਏ। ਇਹਨਾਂ ਨੇ ਲੋਕਾਂ ਨੂੰ ਬੜਾ ਭਾਰੀ ਧੋਖਾ ਦਿੱਤਾ ਹੈ। ਕਿਸਾਨੀ ਨੂੰ ਇਹ ਕਹਿੰਦਾ ਜੀ ਮੈਂ ਕਿਸਾਨ ਦਾ ਪੁੱਤ ਹੈ, ਤੁਸੀਂ ਮੈਨੂੰ ਜਿਤਾਓ। ਜਿੰਨਾ ਕਿਸਾਨੀ ਦਾ ਨੁਕਸਾਨ ਭਗਵੰਤ ਮਾਨ ਨੇ ਕੀਤਾ ਕਦੇ ਕਿਸੇ ਨੇ ਨਹੀਂ ਕੀਤਾ। 12,000 ਮੁਆਵਜ਼ਾ ਹੁੰਦਾ ਸੀ, ਮੈਂ 2-3 ਮਹੀਨੇ ਮੁੱਖ ਮੰਤਰੀ ਰਿਹਾ, 17,000 ਕਰਕੇ 17,000 ਦਾ ਜਿੰਨਾ ਨਰਮਾ ਮਾਲ ਵਿੱਚ ਖਰਾਬ ਹੋਇਆ ਸੀ ਸਭ ਨੂੰ ਮੁਆਵਜ਼ਾ 17,000 ਪਲੱਸ 10% ਉਹਨਾਂ ਦੇ ਚੋਗਿਆਂ ਨੂੰ ਲੇਬਰ ਨੂੰ ਵੀ ਦਿੱਤਾ। ਤੇ ਇਸ ਬੰਦੇ ਨੇ ਕਿਹਾ ਸੀ ਮੈਂ ਮੁਰਗੀਆਂ ਦੇ ਵੀ ਦੇਵਾਂਗਾ, ਆਂਡਿਆਂ ਦੇ ਵੀ ਦੇਵਾਂਗਾ। 5 ਰੁਪਏ ਕਿਸੇ ਦੇ ਹੱਥ ਤੇ ਮੁਆਵਜ਼ਾ ਨਹੀਂ ਰੱਖਿਆ। ਮੁਆਵਜ਼ਾ 17,000 ਤੋਂ ਘਟਾ ਕੇ 6700 ਕਰਤਾ। ਕਿਸਾਨਾਂ ਦੀ ਉਹ ਕਟਾਈ ਕੀਤੀ ਹੈ ਇਹਨੇ। ਹਰਿਆਣੇ 'ਚੋਂ ਆ ਕੇ ਇੱਧਰ ਗੋਲੀਆਂ ਚਲਾਈਆਂ, ਸਾਡੇ ਕਿਸਾਨ ਮਾਰਿਆ ਗਿਆ, ਸਾਡੇ ਉੱਥੇ ਨੌਜਵਾਨ ਔਰ ਕਿਸਾਨ ਫੱਟੜ ਹੋਏ, ਕਿਸੇ ਤੇ ਇਹਨੇ ਕੋਈ ਕਾਰਵਾਈ ਨਹੀਂ ਕੀਤੀ। ਸਿੱਖੀ ਦੇ ਖਿਲਾਫ ਇਹ ਕਹਿੰਦਾ ਸੀ ਮੈਂ ਸਿੱਖ ਹਾਂ। ਇਹਨੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਗ੍ਰੰਥੀ ਦੱਸਿਆ। ਇਹਨੇ SGPC ਦਾ ਐਕਟ ਅਮੈਂਡ ਕੀਤਾ ਜਿਹੜਾ ਅੱਜ ਤੱਕ ਨਾ ਕਾਂਗਰਸ ਕਰ ਸਕੀ, ਨਾ BJP ਕਰ ਸਕੀ, ਨਾ ਅੰਗਰੇਜ਼ ਕਰ ਸਕੇ। ਔਰ ਇਹ ਸੰਧੀ ਸੀ ਕਿ SGPC ਦਾ ਜਿਹੜਾ 1925 ਦਾ ਸਿੱਖ ਐਕਟ ਹੈ ਉਹਨੂੰ ਤੁਸੀਂ ਅਮੈਂਡ ਨਹੀਂ ਕਰ ਸਕਦੇ ਬਿਨਾਂ ਕੌਨਫੀਡੈਂਸ ਲਏ ਵੇ SGPC ਨੂੰ ਜਾਂ ਸਿੱਖ ਕੌਮ ਨੂੰ। ਇਸ ਨੇ ਲੋਕਾਂ ਦੇ ਨਾਲ ਗਰਦਾਰੀ ਕੀਤੀ, ਸਿੱਖਾਂ ਦੇ ਨਾਲ। ਸਿੱਖਾਂ ਦੇ ਕਾਨੂੰਨ ਨੂੰ ਇਹਨੇ ਅਮੈਂਡ ਕੀਤਾ। ਅਜਿਹੇ ਬੰਦੇ ਨੂੰ ਕਿਆ ਰਗੜ ਕੇ ਫੋੜੇ ਪਰ ਲਾਣਾ? ਕਿੱਧਰ ਦਾ ਇਹ ਸਿੱਖ ਹੈ, ਕਿੱਧਰ ਦਾ ਇਹ ਕਿਸਾਨ ਹੈ? ਇਹ ਦੁਸ਼ਮਣ ਹੈ ਇਹਨਾਂ ਜਮਾਤਾਂ ਦਾ। ਇਸ ਬੰਦੇ ਦਾ ਕਿਆ ਦੀਨ ਧਨ ਮੈਨੂੰ ਨਹੀਂ ਪਤਾ, ਲੇਕਿਨ ਇਹ ਸਿੱਖ ਨਹੀਂ ਹੈ, ਇਹ ਕਿਸਾਨ ਨਹੀਂ ਹੈ, ਇਹ ਪੰਜਾਬ ਵਿਰੋਧੀ ਬੰਦਾ ਹੈ। ਤੁਸੀਂ ਕਹਿ ਰਹੇ ਹੋ ਕਿ ਸਿੱਖ ਨਹੀਂ, ਕਿਸਾਨ ਨਹੀਂ, ਪਰ ਮੁੱਖ ਮੰਤਰੀ ਸਾਹਿਬ ਤਾਂ ਇਹ ਕਹਿੰਦੇ ਕਿ ਅਸੀਂ ਰਾਤ ਨੂੰ 2-2 ਵਜੇ ਤੱਕ ਮੀਟਿੰਗਾਂ ਕਰਵਾਉਂਦੇ ਰਹੇ ਹਾਂ ਕਿਸਾਨਾਂ ਦੀਆਂ। ਅੱਜ ਤੱਕ ਕਿਹੜਾ ਮੁੱਖ ਮੰਤਰੀ ਜਿਹੜਾ ਰਾਤ ਨੂੰ 2-2 ਵਜੇ ਤੱਕ ਉੱਠਦਾ ਰਿਹਾ? ਹਾਲਾਂਕਿ ਅਸੀਂ ਤੁਹਾਨੂੰ ਦੇਖਦੇ ਰਹੇ ਹਾਂ, ਤੁਸੀਂ ਚੱਲਦੇ ਫਿਰਦੇ ਰਹੇ ਹੋਗੇ। ਉਹ ਕਹਿੰਦਾ ਜੀ ਮੈਂ ਵਕੀਲ ਬਣਿਆ, ਇਹੀ ਕਹਿੰਦਾ ਕਿਸਾਨਾਂ ਦਾ। ਇਹੋ ਜਿਹੇ ਮਾੜੇ ਵਕੀਲ ਤੇ ਕਿਆ ਕਰਾਉਣਾ ਹੈ ਜਿਹੜਾ ਸਾਰੇ ਕੇਸ ਹਾਰ ਜਾਵੇ? ਉਹ ਇਹੋ ਜਿਹੇ ਵਕੀਲ ਨੂੰ ਕਰਨਾ ਚਾਹੀਦਾ ਹੈ। ਅਜਿਹੇ ਮੀਡੀਏਟਰ, ਇਹੋ ਜਿਹੇ ਲੀਡਰ ਤੋਂ ਕਿਆ ਕਰਾਉਣਾ ਜਿਹੜਾ ਆਪਣੇ ਬੰਦਿਆਂ ਪਰ ਤਾਂ ਚਲਵਾਵੇ ਗੋਲੀਆਂ, ਉਹਨਾਂ ਨੂੰ ਕਰੇ ਫੱਟੜ, ਉਹਨਾਂ ਪਰ ਅਥਰੂ ਗੈਸ ਚੱਲੇ ਤੇ ਦੂਜਿਆਂ ਤੇ ਕੋਈ ਕਾਰਵਾਈ ਨਾ ਬਾਈ ਨਾ ਕਰੇ। ਜਿਹੜਾ ਜਲੰਧਰ ਸੀਟ ਆ ਇਸ ਨੂੰ ਕਾਫੀ ਹੌਟ ਸੀਟ ਮੰਨਿਆ ਗਿਆ। ਜਦੋਂ ਬਾਈ ਇਲੈਕਸ਼ਨ ਹੋਈ ਉਦੋਂ ਚੌਧਰੀ ਪਰਿਵਾਰ ਤੁਹਾਡੇ ਨਾਲ ਹਿੱਕ ਠੋਕ ਕੇ ਖੜਾ ਸੀ। ਚੌਧਰੀ ਪਰਿਵਾਰ ਨੂੰ ਟਿਕਟ ਦਿੱਤੀ ਗਈ। ਇਸ ਵਾਰ ਜਿਹੜਾ ਕਿ ਉਹ ਵੀ ਬਦਲ ਚੁੱਕੇ ਨੇ। ਇਹ ਚੌਧਰੀ ਪਰਿਵਾਰ ਦੇ ਨਾਲ ਮੈਂ ਖੜਾ ਸੀ ਹਿੱਕ ਠੋਕ ਕੇ ਜਦੋਂ ਉਹਨਾਂ ਨੂੰ ਟਿਕਟ ਮਿਲੀ। ਮੌਕੇ ਦੀ ਸਰਕਾਰ ਨੂੰ ਕਿਵੇਂ ਦੇਖਦੇ ਹੋ? ਜਿਹੜੇ ਵੱਡੇ ਵਾਅਦੇ ਗਰੰਟੀਆਂ ਦੇ ਕੇ ਸਰਕਾਰ ਆਈ, ਉਹ ਗਰੰਟੀਆਂ ਦੇ ਵਿੱਚੋਂ ਕਿੰਨੀਆਂ ਗਰੰਟੀਆਂ ਪੂਰੀਆਂ ਹੋਈਆਂ? ਕਿਉਂਕਿ ਤੁਸੀਂ ਇੱਕ ਚੋਣ ਕੈਂਪੇਨ ਕਰ ਰਹੇ ਹੋ, ਲੋਕਾਂ ਦੇ ਵਿੱਚ ਵਿਚਰਦੇ ਹੋ। 26 ਜਨਵਰੀ ਦਾ ਤੇ 15 ਅਗਸਤ ਦਾ ਇੱਕ ਐਸਾ ਦਿਨ ਹੁੰਦਾ ਸੰਵਿਧਾਨ ਦਾ ਜਦੋਂ ਮੁੱਖ ਮੰਤਰੀ ਸਟੇਜ ਤੇ ਖੜ ਕੇ ਆਪਣੀਆਂ ਸਰਕਾਰ ਦੀਆਂ ਉਪਲਬਧੀਆਂ ਗਿਣਾਉਂਦਾ ਹੈ। ਪਰ ਮੁੱਖ ਮੰਤਰੀ ਕੋਲ ਕੋਈ ਸਰਕਾਰ ਦੀ ਉਪਲਬਧੀ ਗਿਣਾਉਣ ਨੂੰ ਹੈ ਹੀ ਨਹੀਂ ਸੀ। ਉਹ ਆਪਣੀ ਉਪਲਬਧੀ ਗਿਣਾਉਣ ਲੱਗ ਗਿਆ। ਕਹਿੰਦਾ ਜੀ ਮੇਰੇ ਖੁਸ਼ੀ ਆਉਣ ਵਾਲੀ ਹੈ। ਉਹ ਯਾਰ ਤੂੰ ਸਰਕਾਰ ਦੀ ਗੱਲ ਕਰ। ਥੋੜੇ ਦਿਨਾਂ ਬਾਅਦ ਉਹਦੇ ਬੱਚਾ ਹੋਇਆ ਤਾਂ ਮੈਨੂੰ ਪੱਤਰਕਾਰ ਕਹਿੰਦੇ ਬਈ ਜੀ ਉਹਨਾਂ ਦੇ ਬੱਚਾ ਹੋਇਆ, ਤੁਹਾਡਾ ਕਿਆ ਕਹਿਣਾ? ਮੈਂ ਕਿਹਾ ਜੀ ਉਹਨਾਂ ਨੇ ਐਲਾਨ ਕੀਤਾ ਸੀ ਕਿ ਬੱਚਾ ਹੋਣਾ ਹੈ ਤੇ ਅੱਜ ਬੱਚਾ ਹੋਇਆ। ਮੈਂ ਉਹਨਾਂ ਨੂੰ ਵਧਾਈ ਦਿੰਦਾ, ਪਰ 2 ਸਾਲ ਤੋਂ ਪਹਿਲੇ ਹੀ ਐਲਾਨ ਹੈ ਜਿਹੜਾ ਉਹਨਾਂ ਦਾ ਪੂਰਾ ਹੋਇਆ, ਹੋਰ ਤਾਂ ਕੁਝ ਕੀਤਾ ਨਹੀਂ। ਫਿਰ ਤੁਸੀਂ ਕਹਿੰਦੇ ਹੋ ਕਿ ਆਮ ਆਦਮੀ ਨੇ ਕੀ ਕੀਤਾ? ਇਹਨਾਂ ਨੇ 2 ਸਾਲ ਦੇ ਵਿੱਚ ਨੁਕਸਾਨ ਕੀਤਾ ਪੰਜਾਬ ਦਾ। 80,000 ਕਰੋੜ ਕਰਜ਼ਾ ਲੈ ਲਿਆ, 1 ਰੁਪਈਆ ਥੱਲੇ ਕਿਤੇ ਲੱਗਿਆ ਵਾ ਨਹੀਂ ਲੱਗਦਾ। ਇਸ ਕਰਕੇ ਇਹਨਾਂ ਨੇ ਸਾਡੇ ਪੈਸੇ ਜਹਾਜ਼ਾਂ ਦੇ ਧੂਏ 'ਚ ਰੋਲਤੇ। ਇਹਨਾਂ ਨੇ ਆਮ ਆਦਮੀ ਪਾਰਟੀ ਦੀ ਮਸ਼ਹੂਰੀਆਂ ਕਰਨ ਵਾਸਤੇ ਸਾਡਾ ਪੈਸਾ ਖਤਮ ਕਰਤਾ। ਇਹ ਲੋਕ ਕਿਸੇ ਤਰ੍ਹਾਂ ਵੀ ਪੰਜਾਬ ਦੇ ਪ੍ਰਸ਼ਾਸਕ ਰਾਜੇ ਜਾਂ ਮੁੱਖ ਮੰਤਰੀ ਰਹਿਣ ਦੇ ਕਾਬਿਲ ਨਹੀਂ ਹੈ। ਜਿਹੜੇ ਕਹਿੰਦੇ ਸੀ ਖੜਾਂਗੇ ਨਾ ਤੇਰੇ ਛੱਡ ਕੇ ਮੈਦਾਨ ਭੱਜ ਗਏ, ਤੁਸੀਂ ਵੀ ਪਿਛਲੀ ਇੰਟਰਵਿਊ ਦੇ ਵਿੱਚ ਇੱਕ ਜ਼ਿਕਰ ਕੀਤਾ, ਉਹ ਕਿਹੜੇ ਬੰਦੇ ਸੀ ਜਿਹੜੇ ਮੈਦਾਨ ਛੱਡ ਕੇ ਭੱਜ ਗਏ? ਮੌਸਮ ਵਾਂਗੂ ਬਦਲ ਗਏ, ਅਸੀਂ ਰੁੱਖਾਂ ਵਾਂਗੂ ਖੜੇ ਰਹੇ। ਲੋਕ ਉਸੇ ਤਰ੍ਹਾਂ ਖੜੇ ਆ ਰੁੱਖਾਂ ਵਾਂਗੂ। ਲੋਕ ਪਾਰਟੀ ਦੀ ਮਦਦ ਕਰ ਰਹੇ
ਜਿਵੇਂ ਪੰਜਾਬ ਦੇ ਮੌਸਮ ਬਦਲ ਰਹੇ ਨੇ ਉਵੇਂ ਜ਼ਿਕਰੀ ਸਿਆਸਤਦਾਨ ਵੀ ਬਦਲ ਰਹੇ ਨੇ। ਤੁਹਾਡੇ ਅਜ਼ੀਜ਼ ਰਹੇ ਦਲਵੀਰ ਸਿੰਘ ਗੋਲਡੀ, ਉਹ ਵੀ ਆਮ ਆਦਮੀ ਪਾਰਟੀ ਚਲੇ ਗਏ। ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਦੇ ਵੱਲੋਂ ਕੱਲ ਇੱਕ ਕੰਪੇਨ ਕਰੀ ਜਾ ਰਹੀ ਸੀ, ਕਹਿ ਰਹੇ ਸੀ ਕਿ ਦੂਜੀਆਂ ਪਾਰਟੀਆਂ ਨੂੰ ਲੀਡਰ ਹੀ ਨਹੀਂ ਮਿਲ ਰਹੇ, ਉਹ ਸਾਡੇ ਤੋਂ ਮੰਗ ਰਹੇ ਨੇ ਲੀਡਰ। ਕਹਿੰਦੇ ਛੱਜ ਤਾਂ ਬੋਲੇ, ਛਾਨਣੇ ਵੀ ਬੋਲੇ। ਤੁਸੀਂ ਦੱਸੋ, ਇੱਥੇ ਬਾਈ ਇਲੈਕਸ਼ਨ ਆਈ, ਇਹਨਾਂ ਨੂੰ ਬੰਦਾ ਨਹੀਂ ਮਿਲਿਆ, ਇਹਨਾਂ ਨੇ ਕਾਂਗਰਸ ਚੋਂ ਰਿੰਕੂ ਲਿਆ। ਉਸ ਤੋਂ ਬਾਅਦ ਹੁਣ ਫੇਰ ਰਿੰਕੂ ਇਹਨਾਂ ਨੂੰ ਛੱਡ ਕੇ ਚਲੇ ਗਿਆ, ਫੇਰ ਬੰਦਾ ਨਹੀਂ ਮਿਲਿਆ, ਇਹਨਾਂ ਨੇ ਅਕਾਲੀਆਂ ਚੋਂ ਰਿੰਕੂ ਲਿਆ। ਮੈਂ ਪਹਿਲਾਂ ਕਿਹਾ ਸੀ ਸ਼ਰਾਬੀ ਨੂੰ ਤਾਂ ਕੋਈ ਨਿਆਣਾ ਨਹੀਂ ਫੜਾਉਂਦਾ, ਆਪਾਂ ਪੰਜਾਬ ਸਾਂਭੀ ਜਾਂਦੇ ਆ। ਤੇ ਅੱਜ ਪੰਜਾਬ ਦਾ ਇੰਨਾ ਬੜਾ ਨੁਕਸਾਨ ਹੋ ਗਿਆ, ਪਿਛਲੇ 2 ਸਾਲ ਕਾਲੇ ਅੱਖਰਾਂ 'ਚ ਲਿਖਣ ਵਾਲੇ ਸਾਲ ਬਣ ਗਏ। ਤੇ ਜੇ ਇਹ ਹੋਰ ਥੋੜੀ ਦੇਰ ਰਹਿ ਗਏ ਤਾਂ ਇਹ ਪੰਜਾਬ ਨੂੰ ਬਿਲਕੁਲ ਮੜੀਆ ਮੀਟ ਕਰ ਦੇਣਗੇ। ਇਹਨਾਂ ਨੇ ਲੋਕਾਂ ਨੂੰ ਬੜਾ ਭਾਰੀ ਧੋਖਾ ਦਿੱਤਾ ਹੈ। ਕਿਸਾਨੀ ਨੂੰ ਇਹ ਕਹਿੰਦਾ ਜੀ ਮੈਂ ਕਿਸਾਨ ਦਾ ਪੁੱਤ ਹਾਂ, ਤੁਸੀਂ ਮੈਨੂੰ ਜਿਤਾਓ। ਜਿੰਨਾ ਕਿਸਾਨੀ ਦਾ ਨੁਕਸਾਨ ਭਗਵੰਤ ਮਾਨ ਨੇ ਕੀਤਾ ਕਦੇ ਕਿਸੇ ਨੇ ਨਹੀਂ ਕੀਤਾ। ਤੇ ਇਸ ਬੰਦੇ ਨੇ ਕਿਹਾ ਸੀ ਮੈਂ ਮੁਰਗੀਆਂ ਦੇ ਵੀ ਦੇਵਾਂਗਾ, ਆਂਡਿਆਂ ਦੇ ਵੀ ਦੇਵਾਂਗਾ। 5 ਰੁਪਏ ਕਿਸੇ ਦੇ ਹੱਥ ਦੇ ਮੁਆਵਜ਼ਾ ਨਹੀਂ ਰੱਖਿਆ। ਮੁਆਵਜ਼ਾ 17,000 ਤੋਂ ਘਟਾ ਕੇ 6700 ਕਰਤਾ। ਸਿੱਖੀ ਦੇ ਖਿਲਾਫ ਇਹ ਕਹਿੰਦਾ ਸੀ ਮੈਂ ਸਿੱਖ ਹਾਂ। ਇਹਨੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਗ੍ਰੰਥੀ ਦੱਸਿਆ। ਸਿੱਖਾਂ ਦੇ ਕਾਨੂੰਨ ਨੂੰ ਇਹਨੇ ਅਮੈਂਡ ਕੀਤਾ। ਅਜਿਹੇ ਬੰਦੇ ਨੂੰ ਕਿਆ ਰਗੜ ਕੇ ਫੋੜੇ ਪਰ ਲਾਣਾ, ਕਿੱਧਰ ਦਾ ਇਹ ਸਿੱਖ ਹੈ? ਸਿਰ ਤੇ ਤਾਜ ਵੇਖਣ ਨੂੰ ਜਵਾਨਾ ਰੁਕ ਗਿਆ ਏ, ਫਿਰ ਉਹੀ ਪਰਵਾਜ਼ ਵੇਖਣ ਨੂੰ। ਤਾਂ ਵਾਕਈ ਜਿਹੜਾ ਕਿ ਜਵਾਨਾ ਇੱਕ ਸਮੇਂ ਦੇ ਲਈ ਰੁਕ ਗਿਆ ਸੀ ਕਿ ਸਰਦਾਰ ਚਰਨਜੀਤ ਸਿੰਘ ਚੰਨੀ ਜਿਹੜੇ ਕਿ ਸਾਬਕਾ ਮੁੱਖ ਮੰਤਰੀ ਨੇ, ਫਿਰ ਕਦੋਂ ਲੋਕਾਂ ਦੇ ਵਿੱਚ ਵਿਚਰਨਗੇ, ਕਦੋਂ ਜਿਹੜਾ ਕਿ ਸਾਡੇ ਮੁੱਦਿਆਂ ਦੀ ਗੱਲ ਕਰਨਗੇ। ਤਾਂ ਸਾਡੇ ਨਾਲ ਅੱਜ ਸਾਬਕਾ CM ਮੌਜੂਦ ਨੇ। ਚੰਨੀ ਸਾਹਿਬ ਬਹੁਤ ਸਵਾਗਤ ਆ। ਵਾਹਿਗੁਰੂ ਜੀ ਕਾ ਖਾਲਸਾ। ਧੰਨਵਾਦ। ਜਿਵੇਂ ਮੈਂ ਸ਼ੁਰੂਆਤ ਦੇ ਵਿੱਚ ਕਿਹਾ ਕਿ ਕਲੇਜੇ ਤੀਰ ਵੇਖਣ ਨੂੰ, ਸਿਰ ਤੇ ਤਾਜ ਵੇਖਣ ਨੂੰ ਜਵਾਨਾ ਰੁਕ ਗਿਆ ਏ, ਫਿਰ ਉਹੀ ਪਰਵਾਜ਼ ਵੇਖਣ ਨੂੰ। ਵਾਕਈ ਜਵਾਨਾ ਰੁਕ ਗਿਆ ਸੀ ਇੱਕ ਸਮੇਂ ਦੇ ਲਈ। ਪਰਮਾਤਮਾ ਦੀ ਮੌਜ ਹੁੰਦੀ ਹੈ, ਉਹ ਜਿੱਥੇ ਰੱਖਦਾ ਉੱਥੇ ਬੰਦੇ ਨੂੰ ਰਹਿਣਾ ਚਾਹੀਦਾ। ਤਾਂ ਇੱਕ ਵਾਰ ਜ਼ਰੂਰ ਹਾਰ ਦੇ ਕਾਰਨ ਔਰ ਕੰਮ ਨਹੀਂ ਸੀ ਲੋਕਾਂ ਵਾਸਤੇ, ਲੇਕਿਨ ਮੈਂ ਫਿਰ ਵੀ ਲੋਕਾਂ 'ਚ ਵਿਚਰਦਾ ਰਿਹਾ। ਤੇ ਅੱਜ ਫਿਰ ਮੌਕਾ ਲੋਕ ਔਰ ਪਰਮਾਤਮਾ ਵੱਲੋਂ ਦਿੱਤਾ ਜਾ ਰਿਹਾ ਹੈ। ਤੇ ਇਲੈਕਸ਼ਨ ਦਾ ਟਿਕਟ ਮਿਲਿਆ, ਜਲੰਧਰ ਵਿੱਚ ਆਇਆ। ਵੱਡਾ ਉਤਸ਼ਾਹ ਜਿਹੜਾ ਹੈ ਲੋਕਾਂ ਦਾ ਦੇਖਣ ਨੂੰ ਮਿਲ ਰਿਹਾ ਇੱਥੇ। ਤੇ ਲੋਕ ਆਪ ਉਮੜ ਕੇ ਮੀਟਿੰਗਾਂ ਕਰਾ ਰਹੇ। ਮੇਰੀ ਇਲੈਕਸ਼ਨ ਲੋਕ ਹੀ ਚਲਾ ਰਹੇ, ਮੈਂ ਨਹੀਂ ਚਲਾ ਰਿਹਾ। ਤੇ ਵੱਡੇ ਪੱਧਰ ਤੇ ਮੈਨੂੰ ਰੁਝਾਨ ਦਿਖ ਰਿਹਾ। ਚੰਨੀ ਸਾਹਿਬ, ਜਿਹੜਾ ਜਲੰਧਰ ਸੀਟ ਆ, ਇਸ ਨੂੰ ਕਾਫੀ ਹੌਟ ਸੀਟ ਮੰਨਿਆ ਗਿਆ। ਜਦੋਂ ਬਾਈ ਇਲੈਕਸ਼ਨ ਹੋਈ ਉਦੋਂ ਚੌਧਰੀ ਪਰਿਵਾਰ ਤੁਹਾਡੇ ਨਾਲ ਹਿੱਕ ਠੋਕ ਕੇ ਖੜਾ ਸੀ। ਚੌਧਰੀ ਪਰਿਵਾਰ ਨੂੰ ਟਿਕਟ ਦਿੱਤੀ ਗਈ। ਇਸ ਵਾਰ ਜਿਹੜਾ ਕਿ ਉਹ ਵੀ ਬਦਲ ਚੁੱਕੇ ਨੇ। ਨਹੀਂ, ਚੌਧਰੀ ਪਰਿਵਾਰ ਦੇ ਨਾਲ ਮੈਂ ਖੜਾ ਸੀ ਇੱਕ ਠੋਕ ਕੇ। ਜਦੋਂ ਉਹਨਾਂ ਨੂੰ ਟਿਕਟ ਮਿਲੀ ਤਾਂ ਉਹਨਾਂ ਨੇ ਮੈਨੂੰ ਕਿਹਾ ਸੀ ਕਿ ਅਸੀਂ ਤੁਹਾਡੇ ਘਰ ਆਉਣਾ ਹੈ ਤੁਹਾਨੂੰ ਕਹਿਣ ਵਾਸਤੇ। ਮੈਂ ਕਿਹਾ ਵੀ ਤੁਹਾਨੂੰ ਆਉਣ ਦੀ ਕੀ ਲੋੜ ਹੈ, ਤੁਹਾਨੂੰ ਪਾਰਟੀ ਨੇ ਟਿਕਟ ਦੇ ਦਿੱਤੀ, ਮੈਂ ਆ ਰਿਹਾ। ਤੇ ਮੈਂ ਇੱਥੇ ਆ ਕੇ ਉਹਨਾਂ ਦੀ ਪੂਰੀ ਮਦਦ ਕੀਤੀ। ਲੇਕਿਨ ਉਹ ਕਿਸੇ ਮੈਨੂੰ ਇਹ ਲੱਗਦਾ ਕਿ ਉਹ ਸਿਰਫ ਇੰਨਾ ਹੀ ਚਾਹੁੰਦੇ ਕਿ ਉਹਨਾਂ ਦੇ ਪਰਿਵਾਰ ਵਿੱਚ ਹੀ ਸਭ ਕੁਝ ਰਹੇ। ਉਹਨਾਂ ਦੇ ਪਰਿਵਾਰ 'ਚ ਇੱਕ MLA ਹੈਗਾ ਤੇ MP ਵੀ ਪਹਿਲਾਂ ਰਿਹਾ ਤੇ ਹੁਣ ਮਾਤਾ ਜੀ ਬਜ਼ੁਰਗ ਵੀ ਹੋ ਗਏ ਆ। ਸੋ ਜ਼ਰੂਰੀ ਨਹੀਂ ਸੀ ਕਿ ਉਹਨਾਂ ਨੂੰ ਟਿਕਟ ਮਿਲਦਾ। ਉਹਨਾਂ ਨੂੰ ਇਹ ਰੀਕਨਸਾਈਲ ਕਰਨਾ ਚਾਹੀਦਾ ਸੀ ਤੇ ਅੱਗੇ ਵਧਣਾ ਚਾਹੀਦਾ ਸੀ। ਚੰਨੀ ਸਾਹਿਬ, ਮੌਕੇ ਦੀ ਸਰਕਾਰ ਨੂੰ ਕਿਵੇਂ ਦੇਖਦੇ ਹੋ? ਜਿਹੜੇ ਵੱਡੇ ਵਾਅਦੇ ਗਰੰਟੀਆਂ ਦੇ ਕੇ ਸਰਕਾਰ ਆਈ, ਉਹ ਗਰੰਟੀਆਂ ਦੇ ਵਿੱਚੋਂ ਕਿੰਨੀਆਂ ਗਰੰਟੀਆਂ ਪੂਰੀਆਂ ਹੋਈਆਂ? ਕਿਉਂਕਿ ਤੁਸੀਂ ਇੱਕ ਚੋਣ ਕੰਪੇਨ ਕਰ ਰਹੇ ਹੋ, ਲੋਕਾਂ ਦੇ ਵਿੱਚ ਵਿਚਰਦੇ ਹੋ। ਪਿਛਲੀ 26 ਜਨਵਰੀ ਨੂੰ ਮੈਂ ਦੇਖਿਆ ਸੀ ਕਿ 26 ਜਨਵਰੀ ਦਾ ਤੇ 15 ਅਗਸਤ ਦਾ ਇੱਕ ਐਸਾ ਦਿਨ ਹੁੰਦਾ ਸੰਵਿਧਾਨ ਦਾ, ਜਦੋਂ ਮੁੱਖ ਮੰਤਰੀ ਸਟੇਜ ਤੇ ਖੜ ਕੇ ਆਪਣੀਆਂ ਸਰਕਾਰ ਦੀਆਂ ਉਪਲਬਧੀਆਂ ਗਿਣਾਉਂਦਾ। ਪਰ ਮੁੱਖ ਮੰਤਰੀ ਕੋਲ ਕੋਈ ਸਰਕਾਰ ਦੀ ਉਪਲਬਧੀ ਗਿਣਾਉਣ ਨੂੰ ਹੈ ਹੀ ਨਹੀਂ ਸੀ। ਉਹ ਆਪਣੀ ਉਪਲਬਧੀ ਗਿਣਾਉਣ ਲੱਗ ਗਿਆ। ਕਹਿੰਦਾ ਜੀ ਮੇਰੇ ਖੁਸ਼ੀ ਆਉਣ ਵਾਲੀ ਹੈ। ਉਹ ਯਾਰ ਤੂੰ ਸਰਕਾਰ ਦੀ ਗੱਲ ਕਰ। ਥੋੜੇ ਦਿਨਾਂ ਬਾਅਦ ਉਹਦੇ ਬੱਚਾ ਹੋਇਆ ਤਾਂ ਮੈਨੂੰ ਪੱਤਰਕਾਰ ਕਹਿੰਦੇ ਬਈ ਜੀ ਉਹਨਾਂ ਦੇ ਬੱਚਾ ਹੋਇਆ, ਤੁਹਾਡਾ ਕਿਆ ਕਹਿਣਾ? ਮੈਂ ਕਿਹਾ ਜੀ ਉਹਨਾਂ ਨੇ ਐਲਾਨ ਕੀਤਾ ਸੀ ਕਿ ਬੱਚਾ ਹੋਣਾ ਤੇ ਅੱਜ ਬੱਚਾ ਹੋਇਆ, ਮੈਂ ਉਹਨਾਂ ਨੂੰ ਵਧਾਈ ਦਿੰਦਾ। ਪਰ 2 ਸਾਲ 'ਚ ਪਹਿਲੇ ਹੀ ਐਲਾਨ ਹੈ ਜਿਹੜਾ ਉਹਨਾਂ ਦਾ ਪੂਰਾ ਹੋਇਆ, ਹੋਰ ਤਾਂ ਕੁਝ ਕੀਤਾ ਨਹੀਂ। ਤੁਸੀਂ ਤਾਂ ਮੈਨੂੰ ਦੱਸੋ, ਕਿਸੇ ਪੰਚਾਇਤ ਦੇ ਹੱਥ ਤੇ 5 ਰੁਪਏ ਨਹੀਂ ਰੱਖੇ, ਕਿਸੇ ਕਾਰਪੋਰੇਸ਼ਨ ਨੂੰ ਪੈਸੇ ਨਹੀਂ ਦਿੱਤੇ। ਔਰ ਬਾਹਰ ਕਿਸ ਤਰ੍ਹਾਂ ਕੂੜਾ ਪਿਆ ਜਲੰਧਰ ਦੇ ਵਿੱਚ। ਨਸ਼ਿਆਂ ਦੀ ਇੰਨੀ ਭਰਮਾਰ ਹੋ ਗਈ ਹੈ। ਇਹ ਕਹਿੰਦੇ ਸੀ ਅਸੀਂ ਇਨਕਲਾਬੀ ਹੈ, ਨਸ਼ਾ ਖਤਮ ਕਰ ਦਾਂਗੇ। ਇੱਥੇ ਜਲੰਧਰ ਦੇ ਵਿੱਚ ਸਭ ਤੋਂ ਬੜਾ ਇਸ਼ੂ ਹੀ ਨਸ਼ਿਆਂ ਦਾ ਹੈ। ਮਾਵਾਂ, ਭੈਣਾਂ, ਬੱਚੇ, ਨੌਜਵਾਨ ਮੁੰਡੇ ਮੇਰੇ ਸਾਹਮਣੇ ਖੜੇ ਹੋ ਜਾਂਦੇ ਜੀ ਸਾਡਾ ਨਸ਼ਾ ਖਤਮ ਕਰੋ। ਇਸ ਤਰੀਕੇ ਦੇ ਨਾਲ ਇੱਥੇ ਇਹਨਾਂ ਦੇ ਆਪਣੇ ਲੀਡਰ
ਨਸ਼ਾ ਬਕਵਾ ਰਹੇ ਹੈ, ਜਿਹਦੇ ਕਰਕੇ ਇੱਥੇ ਅਰਾਜਕਤਾ ਫੈਲੀ ਹੋਈ ਹੈ। ਲੁੱਟਾਂ ਖੋਹਾਂ ਹੋ ਰਹੀਆਂ ਇੱਥੇ, ਦੜਾ ਸੱਟਾ ਚੱਲਦਾ ਇੱਥੇ, ਲਾਟਰੀ ਦਾ ਸਿਸਟਮ ਚੱਲਦਾ। ਜਿੰਨੀਆਂ ਕੁਰੀਤੀਆਂ ਸਮਾਜ ਦੇ ਵਿੱਚ ਹੋ ਸਕਦੀਆਂ ਉਸ ਤੋਂ ਵੀ ਜ਼ਿਆਦਾ ਇੱਥੇ ਜਲੰਧਰ ਦੇ ਵਿੱਚ ਇਹਨਾਂ ਦੇ ਆਪਣੇ ਲੀਡਰਾਂ ਵੱਲੋਂ ਫੈਲਾਈਆਂ ਜਾ ਰਹੀਆਂ, ਜਿਹਦੇ ਨਾਲ ਲੋਕ ਬੜੇ ਤੰਗ ਹੈ। ਤੇ ਇਸ ਕਰਕੇ ਕਿ ਤੁਸੀਂ ਕਹਿੰਦੇ ਹੋ ਕਿ ਆਮ ਆਦਮੀ ਨੇ ਕੀ ਕੀਤਾ, ਇਹਨਾਂ ਨੇ 2 ਸਾਲ ਦੇ ਵਿੱਚ ਨੁਕਸਾਨ ਕੀਤਾ ਪੰਜਾਬ ਦਾ। 80,000 ਕਰੋੜ ਕਰਜ਼ਾ ਲੈ ਲਿਆ, 1 ਰੁਪਈਆ ਥੱਲੇ ਕਿਤੇ ਲੱਗਿਆ ਵਾ ਨਹੀਂ ਲੱਗਦਾ। ਇਸ ਕਰਕੇ ਇਹਨਾਂ ਨੇ ਸਾਡੇ ਪੈਸੇ ਜਹਾਜ਼ਾਂ ਦੇ ਧੂਏ 'ਚ ਰੋਲਤੇ। ਇਹਨਾਂ ਨੇ ਆਮ ਆਦਮੀ ਪਾਰਟੀ ਦੀ ਮਸ਼ਹੂਰੀਆਂ ਕਰਨ ਵਾਸਤੇ ਸਾਡਾ ਪੈਸਾ ਖਤਮ ਕਰਤਾ। ਇਹ ਲੋਕ ਕਿਸੇ ਤਰ੍ਹਾਂ ਵੀ ਪੰਜਾਬ ਦੇ ਪ੍ਰਸ਼ਾਸਕ ਰਾਜੇ ਜਾਂ ਮੁੱਖ ਮੰਤਰੀ ਰਹਿਣ ਦੇ ਕਾਬਿਲ ਨਹੀਂ ਹੈ। ਜਿਹੜੇ ਕਹਿੰਦੇ ਸੀ ਖੜਾਂਗੇ ਨਾ ਤੇਰੇ ਛੱਡ ਕੇ ਮੈਦਾਨ ਭੱਜ ਗਏ, ਤੁਸੀਂ ਵੀ ਪਿਛਲੀ ਇੰਟਰਵਿਊ ਦੇ ਵਿੱਚ ਇੱਕ ਜ਼ਿਕਰ ਕੀਤਾ, ਤਾਂ ਕਿਹੜੇ ਬੰਦੇ ਸੀ ਜਿਹੜੇ ਮੈਦਾਨ ਛੱਡ ਕੇ ਭੱਜ ਗਏ? ਨਹੀਂ, ਉਹ ਤਾਂ ਕਿਸੇ ਨੇ ਇਹਦੇ ਬਾਰੇ ਪੁੱਛਿਆ ਸੀ, ਚੌਧਰੀ ਬਾਰੇ ਜਾਂ ਸਾਡੇ ਅਸਲ ਦੇ ਵਿੱਚ 2-3 ਲੀਡਰ ਜ਼ਰੂਰ ਗਏ ਹੈ, ਵਰਕਰ ਕੋਈ ਨਹੀਂ ਖੜਾ, ਲੋਕ ਉੱਥੇ ਖੜੇ ਹੈ। ਕਹਿੰਦਾ ਉਹ ਮੌਸਮ ਵਾਂਗੂ ਬਦਲ ਗਏ, ਅਸੀਂ ਰੁੱਖਾਂ ਵਾਂਗੂ ਖੜੇ ਰਹੇ। ਲੋਕ ਉਸੇ ਤਰ੍ਹਾਂ ਖੜੇ ਹੈ ਰੁੱਖਾਂ ਵਾਂਗੂ, ਲੋਕ ਪਾਰਟੀ ਦੀ ਮਦਦ ਕਰ ਰਹੇ ਹੈ। ਕਿਸੇ ਲੋਕਾਂ ਨੇ ਸਾਬਤ ਕਰਤਾ ਕਿ ਅਸੀਂ ਤੁਹਾਨੂੰ ਲੀਡਰ ਬਣਾਉਂਦੇ ਹੋ, ਤੁਸੀਂ ਸਾਨੂੰ ਵੋਟਰ ਨਹੀਂ ਬਣਾਉਂਦੇ। ਤੇ ਲੋਕ ਨੇ ਇਹ ਵੀ ਸਾਬਤ ਕਰਤਾ ਕਿ ਜੇ ਤੁਸੀਂ ਬਦਲੋਗੇ ਤਾਂ ਅਸੀਂ ਨਹੀਂ ਬਦਲਦੇ, ਅਸੀਂ ਆਪਣੇ ਪਾਰਟੀ ਔਰ ਸਮਾਜ ਔਰ ਲੋਕਾਂ ਦੀ ਬਿਹਤਰੀ ਵਾਸਤੇ ਖੜੇ ਆ। ਜਿਵੇਂ ਪੰਜਾਬ ਦੇ ਮੌਸਮ ਬਦਲ ਰਹੇ ਨੇ, ਉਵੇਂ ਜ਼ਿਕਰੀ ਸਿਆਸਤਦਾਨ ਵੀ ਬਦਲ ਰਹੇ ਨੇ। ਤੁਹਾਡੇ ਅਜ਼ੀਜ਼ ਰਹੇ ਦਲਵੀਰ ਸਿੰਘ ਗੋਲਡੀ, ਉਹ ਵੀ ਆਮ ਆਦਮੀ ਪਾਰਟੀ 'ਚ ਚਲੇ ਗਏ। ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਦੇ ਵੱਲੋਂ ਕੱਲ ਇੱਕ ਕੰਪੇਨ ਕਰੀ ਜਾ ਰਹੀ ਸੀ, ਕਹਿ ਰਹੇ ਸੀ ਕਿ ਦੂਜੀਆਂ ਪਾਰਟੀਆਂ ਨੂੰ ਲੀਡਰ ਹੀ ਨਹੀਂ ਮਿਲ ਰਹੇ, ਉਹ ਸਾਡੇ ਤੋਂ ਮੰਗ ਰਹੇ ਨੇ ਲੀਡਰ। ਭਗਵੰਤ ਮਾਨ ਕਹਿ ਰਿਹਾ ਸੀ ਇਹ ਕਹਿੰਦੇ ਛੱਜ ਤਾਂ ਬੋਲੇ, ਛਾਨਣੀ ਵੀ ਬੋਲੇ। ਤੁਸੀਂ ਦੱਸੋ, ਇੱਥੇ ਬਾਈ ਇਲੈਕਸ਼ਨ ਆਈ, ਇਹਨਾਂ ਨੂੰ ਬੰਦਾ ਨਹੀਂ ਮਿਲਿਆ, ਇਹਨਾਂ ਨੇ ਕਾਂਗਰਸ 'ਚੋਂ ਰਿੰਕੂ ਲਿਆ। ਉਸ ਤੋਂ ਬਾਅਦ ਹੁਣ ਫੇਰ ਰਿੰਕੂ ਇਹਨਾਂ ਨੂੰ ਛੱਡ ਕੇ ਚਲੇ ਗਿਆ, ਫੇਰ ਬੰਦਾ ਨਹੀਂ ਮਿਲਿਆ, ਇਹਨਾਂ ਨੇ ਅਕਾਲੀਆਂ 'ਚੋਂ ਟੀਨੂ ਲਿਆ। ਆ ਹੁਸ਼ਿਆਰਪੁਰ ਦੇ ਵਿੱਚ ਇਹ ਚੱਬੇਵਾਲ ਨੂੰ ਕਾਂਗਰਸ 'ਚੋਂ ਲਿਆ ਕੇ ਖੜਾ ਕੀਤਾ ਹੈ। ਫਤਿਹਗੜ੍ਹ ਸਾਹਿਬ ਦੇ ਵਿੱਚ ਕਾਂਗਰਸ 'ਚੋਂ ਜੀਪੀ ਨੂੰ ਜਾ ਕੇ ਖੜਾ ਕੀਤਾ ਹੈ। ਮੈਂ ਪੁੱਛਣਾ ਚਾਹੁੰਦਾ ਹਾਂ ਕਿ ਬੰਦੇ ਤਾਂ ਤੁਹਾਨੂੰ ਨਹੀਂ ਮਿਲ ਰਹੇ, ਪਰ ਮੈਂ ਇਹ ਵੀ ਪੁੱਛਣਾ ਚਾਹੁੰਦਾ ਕਿ ਜਿਹੜੇ ਇਨਕਲਾਬ ਦੇ ਨਾਅਰੇ ਥੱਲੇ ਨੌਜਵਾਨ ਆਏ ਸੀ ਤੁਹਾਡੇ ਕੋਲ, ਜਿਨ੍ਹਾਂ ਨੇ ਆਪਣੇ ਘਰ ਦਾ ਦਾਅ 'ਤੇ ਲਾਤੇ, ਜਿਨ੍ਹਾਂ ਨੇ ਆਪਣੀ ਸਾਰਾ ਕੁਝ ਦਾਅ 'ਤੇ ਲਾ ਕੇ ਪਾਰਟੀ ਨੂੰ ਇਹ ਸਮਝ ਕੇ ਤਗੜਾ ਕੀਤਾ ਕਿ ਤੁਸੀਂ ਇਨਕਲਾਬੀ ਹੋ, ਉਹਨਾਂ ਨੂੰ ਕਿਉਂ ਨਹੀਂ ਟਿਕਟ? ਕਿਉਂ ਨੌਜਵਾਨਾਂ ਨੂੰ ਤੁਸੀਂ ਬਰਗਲਾ ਕੇ ਪਿੱਛੇ ਤਾਂ ਲਾਇਆ, ਲੇਕਿਨ ਟਿਕਟਾਂ ਨਹੀਂ? ਟਿਕਟਾਂ ਤੁਸੀਂ ਫੇਰ ਬਾਹਰ ਤੋਂ ਲਿਆ ਕੇ ਦਿੰਦੇ ਹੋ। ਤੁਸੀਂ ਪਹਿਲਾਂ ਕਹਿੰਦੇ ਸੀ ਅਸੀਂ ਤਾਂ ਫੜੀ ਵਾਲੇ ਨੂੰ ਵੀ MLA ਮੰਤਰੀ ਬਣਾ ਦਿੰਦੇ, ਹੁਣ ਕਿਉਂ ਨਹੀਂ ਦਿੱਤੀ ਉਹਨਾਂ ਨੂੰ ਟਿਕਟਾਂ ਜਿਹੜੇ ਤੁਹਾਡੇ ਪਿੱਛੇ ਲੱਗੇ ਹੋਏ ਸੀ? ਇਹਨਾਂ ਦੀਆਂ ਇਹ ਕਹਿੰਦੇ ਸੀ ਅਸੀਂ ਕਿਸੇ ਨਾਲ ਅਲਾਇੰਸ ਨਹੀਂ ਕਰਦੇ, ਹੁਣ ਕਾਂਗਰਸ ਨਾਲ ਵੀ ਕੀਤਾ ਹੋਇਆ, ਇਹ ਇੰਡੀਆ ਅਲਾਇੰਸ ਵਿੱਚ ਵੀ ਹੈਗੇ। ਇਹ ਕਹਿੰਦੇ ਸੀ ਅਸੀਂ ਬਾਹਰੋਂ ਬੰਦਾ ਨਹੀਂ ਲਿਆਉਂਦੇ, ਇਹ ਕਹਿੰਦੇ ਸੀ ਅਸੀਂ VIP ਕਲਚਰ ਖਤਮ ਕਰ ਦਾਂਗੇ, ਇਹ ਕਹਿੰਦੇ ਜੀ ਅਸੀਂ ਕਰਪਸ਼ਨ ਨਹੀਂ ਕਰਾਂਗੇ। ਇੱਥੇ ਦੁਨੀਆ ਭਰ ਦੀ ਕਰਪਸ਼ਨ ਹੋ ਰਹੀ, ਦੁਨੀਆ ਭਰ ਦੇ ਨਸ਼ੇ ਵਿਕ ਰਹੇ। ਕਿਹੜੀ ਆਈਡੀਓਲੋਜੀ ਪਰ ਭਗਵੰਤ ਮਾਨ ਖੜਾ ਹੈ? ਕਰ ਕਿਆ ਰਿਹਾ ਹੈ? ਮੈਂ ਪਹਿਲਾਂ ਕਿਹਾ ਸੀ ਸ਼ਰਾਬੀ ਨੂੰ ਤਾਂ ਕੋਈ ਨਿਆਣਾ ਨਹੀਂ ਫੜਾਉਂਦਾ, ਆਪਾਂ ਪੰਜਾਬ ਸਾਂਭੀ ਜਾਂਦੇ ਹਾਂ। ਤੇ ਅੱਜ ਪੰਜਾਬ ਦਾ ਇੰਨਾ ਬੜਾ ਨੁਕਸਾਨ ਹੋ ਗਿਆ, ਪਿਛਲੇ 2 ਸਾਲ ਕਾਲੇ ਅੱਖਰਾਂ 'ਚ ਲਿਖਣ ਵਾਲੇ ਸਾਲ ਬਣ ਗਏ ਆ। ਤੇ ਜੇ ਇਹ ਹੋਰ ਥੋੜ੍ਹੀ ਦੇਰ ਰਹਿ ਗਏ ਤਾਂ ਇਹ ਪੰਜਾਬ ਨੂੰ ਬਿਲਕੁਲ ਮਲੀਆ ਮੇਟ ਕਰ ਦੇਣਗੇ। ਮੈਂ ਇਹ ਦੱਸ ਰਿਹਾ ਤੁਹਾਨੂੰ ਕਿ ਆਹ 4 ਤਰੀਕ ਲੰਘਣੀ ਹੈ, 2 ਮਹੀਨੇ ਦੇ ਵਿੱਚ ਇਹ ਜਿਹੜੀ ਸਰਕਾਰ ਹੈ ਚਲਦੀ ਹੋ ਜਾਣੀ ਹੈ, ਗਿਰ ਜਾਣੀ ਹੈ। ਪੰਜਾਬ ਦੇ ਪੁੱਤਾਂ ਦੇ ਉੱਪਰ NSA ਲੱਗ ਗਈ, ਪੰਜਾਬ ਦੇ ਪੁੱਤਾਂ ਨੂੰ ਡਿਬਰੂਗੜ੍ਹ ਦੇ ਵਿੱਚ ਭੇਜ ਦਿੱਤਾ ਗਿਆ, ਜੇਲ੍ਹਾਂ ਭਰ ਦਿੱਤੀਆਂ ਗਈਆਂ ਲਗਾਤਾਰ। ਮਾਹੌਲ ਫੇਰ ਉਹੀ 84 ਤੋਂ ਲੈ ਕੇ 95 ਤੱਕ ਦਾ ਜੋ ਦੌਰ ਪੰਜਾਬ ਨੇ ਦੇਖਿਆ, ਉਹ ਸਾਹਮਣੇ ਹੂ ਖੜਾ ਕਰ ਦਿੱਤਾ। ਇਹ ਉਸ ਮਾਹੌਲ ਦੇ ਵਿੱਚੋਂ ਕਿਵੇਂ ਗੁਜ਼ਰੇ? ਪੰਜਾਬ ਦੇ ਲੋਕ ਸੱਚੀ ਮੁੱਚੀ ਇਹਨਾਂ ਨੂੰ ਸੱਚੇ ਸਮਝ ਕੇ ਗੱਲਾਂ ਵਿੱਚ ਆ ਗਏ। ਇਹਨਾਂ ਨੇ ਲੋਕਾਂ ਨੂੰ ਬੜਾ ਭਾਰੀ ਧੋਖਾ ਦਿੱਤਾ ਹੈ। ਕਿਸਾਨੀ ਨੂੰ ਇਹ ਕਹਿੰਦਾ ਜੀ ਮੈਂ ਕਿਸਾਨ ਦਾ ਪੁੱਤ ਹੈ, ਤੁਸੀਂ ਮੈਨੂੰ ਜਿਤਾਓ। ਜਿੰਨਾ ਕਿਸਾਨੀ ਦਾ ਨੁਕਸਾਨ ਭਗਵੰਤ ਮਾਨ ਨੇ ਕੀਤਾ ਕਦੇ ਕਿਸੇ ਨੇ ਨਹੀਂ ਕੀਤਾ। 12,000 ਮੁਆਵਜ਼ਾ ਹੁੰਦਾ ਸੀ, ਮੈਂ 2-3 ਮਹੀਨੇ ਮੁੱਖ ਮੰਤਰੀ ਰਿਹਾ, 17,000 ਕਰਕੇ 17,000 ਦਾ ਜਿੰਨਾ ਨਰਮਾ ਮਾਲ ਵਿੱਚ ਖਰਾਬ ਹੋਇਆ ਸੀ ਸਭ ਨੂੰ ਮੁਆਵਜ਼ਾ 17,000 ਪਲੱਸ 10% ਉਹਨਾਂ ਦੇ ਚੋਗਿਆਂ ਨੂੰ ਲੇਬਰ ਨੂੰ ਵੀ ਦਿੱਤਾ। ਤੇ ਇਸ ਬੰਦੇ ਨੇ ਕਿਹਾ ਸੀ ਮੈਂ ਮੁਰਗੀਆਂ ਦੇ ਵੀ ਦੇਵਾਂਗਾ, ਆਂਡਿਆਂ ਦੇ ਵੀ ਦੇਵਾਂਗਾ। 5 ਰੁਪਏ ਕਿਸੇ ਦੇ ਹੱਥ ਤੇ ਮੁਆਵਜ਼ਾ ਨਹੀਂ ਰੱਖਿਆ। ਮੁਆਵਜ਼ਾ 17,000 ਤੋਂ ਘਟਾ ਕੇ 6700 ਕਰਤਾ। ਕਿਸਾਨਾਂ ਦੀ ਉਹ ਕਟਾਈ ਕੀਤੀ ਹੈ ਇਹਨੇ।
ਹਰਿਆਣੇ ਚੋਂ ਆ ਕੇ ਇੱਧਰ ਗੋਲੀਆਂ ਚਲਾਈਆਂ, ਜੀ ਸਾਡੇ ਕਿਸਾਨ ਮਾਰਿਆ ਗਿਆ, ਸਾਡੇ ਉੱਥੇ ਨੌਜਵਾਨ ਔਰ ਕਿਸਾਨ ਫੱਟੜ ਹੋਏ, ਕਿਸੇ ਤੇ ਇਹਨੇ ਕੋਈ ਕਾਰਵਾਈ ਨਹੀਂ ਕੀਤੀ। ਜੀ ਸਿੱਖੀ ਦੇ ਖਿਲਾਫ ਇਹ ਕਹਿੰਦਾ ਸੀ ਮੈਂ ਸਿੱਖ ਹਾਂ। ਇਹਨੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਗ੍ਰੰਥੀ ਦੱਸਿਆ। ਇਹਨੇ ਐਸਜੀਪੀਸੀ ਦਾ ਐਕਟ ਅਮੈਂਡ ਕੀਤਾ, ਜਿਹੜਾ ਅੱਜ ਤੱਕ ਨਾ ਕਾਂਗਰਸ ਕਰ ਸਕੀ, ਨਾ ਬੀਜੇਪੀ ਕਰ ਸਕੀ, ਨਾ ਅੰਗਰੇਜ਼ ਕਰ ਸਕੇ। ਔਰ ਇਹ ਸੰਧੀ ਸੀ ਕਿ ਐਸਜੀਪੀਸੀ ਦਾ ਜਿਹੜਾ 1925 ਦਾ ਸਿੱਖ ਐਕਟ ਹੈ ਉਹਨੂੰ ਤੁਸੀਂ ਅਮੈਂਡ ਨਹੀਂ ਕਰ ਸਕਦੇ ਬਿਨਾਂ ਕੌਨਫੀਡੈਂਸ ਲਏ ਵੇ ਐਸਜੀਪੀਸੀ ਨੂੰ ਜਾਂ ਸਿੱਖ ਕੌਮ ਨੂੰ। ਇਸ ਨੇ ਲੋਕਾਂ ਦੇ ਨਾਲ ਗਰਦਾਰੀ ਕੀਤੀ, ਸਿੱਖਾਂ ਦੇ ਨਾਲ, ਸਿੱਖਾਂ ਦੇ ਕਾਨੂੰਨ ਨੂੰ ਇਹਨੇ ਅਮੈਂਡ ਕੀਤਾ। ਅਜਿਹੇ ਬੰਦੇ ਨੂੰ ਕਿਆ ਰਗੜ ਕੇ ਫੋੜੇ ਪਰ ਲਾਣਾ? ਕਿੱਧਰ ਦਾ ਇਹ ਸਿੱਖ ਹੈ, ਕਿੱਧਰ ਦਾ ਇਹ ਕਿਸਾਨ ਹੈ? ਇਹ ਦੁਸ਼ਮਣ ਹੈ ਇਹਨਾਂ ਜਮਾਤਾਂ ਦਾ। ਇਸ ਬੰਦੇ ਦਾ ਕਿਆ ਦੀਨ ਧਨ ਮੈਂ ਮੈਨੂੰ ਨਹੀਂ ਪਤਾ, ਲੇਕਿਨ ਇਹ ਸਿੱਖ ਨਹੀਂ ਹੈ, ਇਹ ਕਿਸਾਨ ਨਹੀਂ ਹੈ, ਇਹ ਪੰਜਾਬ ਵਿਰੋਧੀ ਬੰਦਾ ਹੈ। ਤੁਸੀਂ ਕਹਿ ਰਹੇ ਹੋ ਕਿ ਸਿੱਖ ਨਹੀਂ, ਕਿਸਾਨ ਨਹੀਂ, ਪਰ ਮੁੱਖ ਮੰਤਰੀ ਸਾਹਿਬ ਤਾਂ ਇਹ ਕਹਿੰਦੇ ਕਿ ਅਸੀਂ ਰਾਤ ਨੂੰ 2-2 ਵਜੇ ਤੱਕ ਮੀਟਿੰਗਾਂ ਕਰਵਾਉਂਦੇ ਰਹੇ ਹਾਂ ਕਿਸਾਨਾਂ ਦੀਆਂ। ਅੱਜ ਤੱਕ ਕਿਹੜਾ ਮੁੱਖ ਮੰਤਰੀ ਜਿਹੜਾ ਰਾਤ ਨੂੰ 2-2 ਵਜੇ ਤੱਕ ਉੱਠਦਾ ਰਿਹਾ? ਹਾਲਾਂਕਿ ਅਸੀਂ ਤੁਹਾਨੂੰ ਦੇਖਦੇ ਰਹੇ ਹਾਂ, ਤੁਸੀਂ ਚੱਲਦੇ ਫਿਰਦੇ ਰਹੇ ਹੋਗੇ। ਉਹ ਕਹਿੰਦਾ ਜੀ ਮੈਂ ਵਕੀਲ ਬਣਿਆ, ਇਹੀ ਕਹਿੰਦਾ ਕਿਸਾਨਾਂ ਦਾ। ਇਹੋ ਜਿਹੇ ਮਾੜੇ ਵਕੀਲ ਤੇ ਕਿਆ ਕਰਾਉਣਾ ਹੈ ਜਿਹੜਾ ਸਾਰੇ ਕੇਸ ਹਾਰ ਜਾਵੇ? ਉਹ ਇਹੋ ਜਿਹੇ ਵਕੀਲ ਨੂੰ ਕਰਨਾ ਚਾਹੀਦਾ ਹੈ। ਅਜਿਹੇ ਮੀਡੀਏਟਰ, ਇਹੋ ਜਿਹੇ ਲੀਡਰ ਤੋਂ ਕਿਆ ਕਰਾਉਣਾ ਜਿਹੜਾ ਆਪਣੇ ਬੰਦਿਆਂ ਪਰ ਤਾਂ ਚਲਵਾਵੇ ਗੋਲੀਆਂ, ਉਹਨਾਂ ਨੂੰ ਕਰੇ ਫੱਟੜ, ਉਹਨਾਂ ਪਰ ਅਥਰੂ ਗੈਸ ਚੱਲੇ ਤੇ ਦੂਜਿਆਂ ਤੇ ਕੋਈ ਕਾਰਵਾਈ ਨਾ ਬਾਈ ਨਾ ਕਰੇ। ਅਜੇ ਜਿਹੜਾ ਜਲੰਧਰ ਸੀਟ ਆ, ਇਸ ਨੂੰ ਕਾਫੀ ਹੌਟ ਸੀਟ ਮੰਨਿਆ ਗਿਆ। ਜਦੋਂ ਬਾਈ ਇਲੈਕਸ਼ਨ ਹੋਈ ਉਦੋਂ ਚੌਧਰੀ ਪਰਿਵਾਰ ਤੁਹਾਡੇ ਨਾਲ ਹਿੱਕ ਠੋਕ ਕੇ ਖੜਾ ਸੀ। ਚੌਧਰੀ ਪਰਿਵਾਰ ਨੂੰ ਟਿਕਟ ਦਿੱਤੀ ਗਈ। ਇਸ ਵਾਰ ਜਿਹੜਾ ਕਿ ਉਹ ਵੀ ਬਦਲ ਚੁੱਕੇ ਨੇ। ਇਹ ਚੌਧਰੀ ਪਰਿਵਾਰ ਦੇ ਨਾਲ ਮੈਂ ਖੜਾ ਸੀ ਇੱਕ ਠੋਕ ਕੇ ਜਦੋਂ ਉਹਨਾਂ ਨੂੰ ਟਿਕਟ ਮਿਲੀ। ਇਹਨਾਂ ਮੌਕੇ ਦੀ ਸਰਕਾਰ ਨੂੰ ਕਿਵੇਂ ਦੇਖਦੇ ਹੋ? ਜਿਹੜੇ ਵੱਡੇ ਵੱਡੇ ਵਾਅਦੇ ਗਰੰਟੀਆਂ ਦੇ ਕੇ ਸਰਕਾਰ ਆਈ, ਉਹ ਗਰੰਟੀਆਂ ਦੇ ਵਿੱਚੋਂ ਕਿੰਨੀਆਂ ਗਰੰਟੀਆਂ ਪੂਰੀਆਂ ਹੋਈਆਂ? ਕਿਉਂਕਿ ਤੁਸੀਂ ਇੱਕ ਚੋਣ ਕੰਪੇਨ ਕਰ ਰਹੇ ਹੋ, ਲੋਕਾਂ ਦੇ ਵਿੱਚ ਵਿਚਰਦੇ ਹੋ। 26 ਜਨਵਰੀ ਦਾ ਤੇ 15 ਅਗਸਤ ਦਾ ਇੱਕ ਐਸਾ ਦਿਨ ਹੁੰਦਾ ਸੰਵਿਧਾਨ ਦਾ ਜਦੋਂ ਮੁੱਖ ਮੰਤਰੀ ਸਟੇਜ ਤੇ ਖੜ ਕੇ ਆਪਣੀਆਂ ਸਰਕਾਰ ਦੀਆਂ ਉਪਲਬਧੀਆਂ ਗਿਣਾਉਂਦਾ ਹੈ। ਪਰ ਮੁੱਖ ਮੰਤਰੀ ਕੋਲ ਕੋਈ ਸਰਕਾਰ ਦੀ ਉਪਲਬਧੀ ਗਿਣਾਉਣ ਨੂੰ ਹੈ ਹੀ ਨਹੀਂ ਸੀ। ਉਹ ਆਪਣੀ ਉਪਲਬਧੀ ਗਿਣਾਉਣ ਲੱਗ ਗਿਆ। ਕਹਿੰਦਾ ਜੀ ਮੇਰੇ ਖੁਸ਼ੀ ਆਉਣ ਵਾਲੀ ਹੈ। ਉਹ ਯਾਰ ਤੂੰ ਸਰਕਾਰ ਦੀ ਗੱਲ ਕਰ। ਥੋੜੇ ਦਿਨਾਂ ਬਾਅਦ ਉਹਦੇ ਬੱਚਾ ਹੋਇਆ ਤਾਂ ਮੈਨੂੰ ਪੱਤਰਕਾਰ ਕਹਿੰਦੇ ਬਈ ਜੀ ਉਹਨਾਂ ਦੇ ਬੱਚਾ ਹੋਇਆ, ਤੁਹਾਡਾ ਕੀ ਕਹਿਣਾ? ਮੈਂ ਕਿਹਾ ਜੀ ਉਹਨਾਂ ਨੇ ਐਲਾਨ ਕੀਤਾ ਸੀ ਕਿ ਬੱਚਾ ਹੋਣਾ ਹੈ ਤੇ ਅੱਜ ਬੱਚਾ ਹੋਇਆ, ਮੈਂ ਉਹਨਾਂ ਨੂੰ ਵਧਾਈ ਦਿੰਦਾ। ਪਰ 2 ਸਾਲ ਤੋਂ ਪਹਿਲੇ ਹੀ ਐਲਾਨ ਹੈ ਜਿਹੜਾ ਉਹਨਾਂ ਦਾ ਪੂਰਾ ਹੋਇਆ, ਹੋਰ ਤਾਂ ਕੁਝ ਕੀਤਾ ਨਹੀਂ। ਕਿ ਤੁਸੀਂ ਕਹਿੰਦੇ ਹੋ ਕਿ ਆਮ ਆਦਮੀ ਨੇ ਕੀ ਕੀਤਾ? ਇਹਨਾਂ ਨੇ 2 ਸਾਲ ਦੇ ਵਿੱਚ ਨੁਕਸਾਨ ਕੀਤਾ ਪੰਜਾਬ ਦਾ। 80,000 ਕਰੋੜ ਕਰਜ਼ਾ ਲੈ ਲਿਆ, 1 ਰੁਪਈਆ ਥੱਲੇ ਕਿਤੇ ਲੱਗਿਆ ਵਾ ਨਹੀਂ ਲੱਗਦਾ। ਇਸ ਕਰਕੇ ਇਹਨਾਂ ਨੇ ਸਾਡੇ ਪੈਸੇ ਜਹਾਜ਼ਾਂ ਦੇ ਧੂਏ 'ਚ ਰੋਲਤੇ। ਇਹਨਾਂ ਨੇ ਆਮ ਆਦਮੀ ਪਾਰਟੀ ਦੀ ਮਸ਼ਹੂਰੀਆਂ ਕਰਨ ਵਾਸਤੇ ਸਾਡਾ ਪੈਸਾ ਖਤਮ ਕਰਤਾ। ਇਹ ਲੋਕ ਕਿਸੇ ਤਰ੍ਹਾਂ ਵੀ ਪੰਜਾਬ ਦੇ ਪ੍ਰਸ਼ਾਸਕ ਰਾਜੇ ਜਾਂ ਮੁੱਖ ਮੰਤਰੀ ਰਹਿਣ ਦੇ ਕਾਬਿਲ ਨਹੀਂ ਹੈ। ਜਿਹੜੇ ਕਹਿੰਦੇ ਸੀ ਖੜਾਂਗੇ ਨਾ ਤੇਰੇ ਛੱਡ ਕੇ ਮੈਦਾਨ ਭੱਜ ਗਏ, ਤੁਸੀਂ ਵੀ ਪਿਛਲੀ ਇੰਟਰਵਿਊ ਦੇ ਵਿੱਚ ਇੱਕ ਜ਼ਿਕਰ ਕੀਤਾ। ਉਹ ਕਿਹੜੇ ਬੰਦੇ ਸੀ ਜਿਹੜੇ ਮੈਦਾਨ ਛੱਡ ਕੇ ਭੱਜ ਗਏ? ਮੌਸਮ ਵਾਂਗੂ ਬਦਲ ਗਏ, ਅਸੀਂ ਰੁੱਖਾਂ ਵਾਂਗੂ ਖੜੇ ਰਹੇ। ਲੋਕ ਉਸੇ ਤਰ੍ਹਾਂ ਖੜੇ ਆ ਰੁੱਖਾਂ ਵਾਂਗੂ। ਲੋਕ ਪਾਰਟੀ ਦੀ ਮਦਦ ਕਰ ਰਹੇ ਆ। ਜਿਵੇਂ ਪੰਜਾਬ ਦੇ ਮੌਸਮ ਬਦਲ ਰਹੇ ਨੇ, ਉਵੇਂ ਜ਼ਿਕਰੀ ਸਿਆਸਤਦਾਨ ਵੀ ਬਦਲ ਰਹੇ ਨੇ। ਤੁਹਾਡੇ ਅਜ਼ੀਜ਼ ਰਹੇ ਦਲਵੀਰ ਸਿੰਘ ਗੋਲਡੀ, ਉਹ ਵੀ ਆਮ ਆਦਮੀ ਪਾਰਟੀ ਚਲੇ ਗਏ। ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਦੇ ਵੱਲੋਂ ਕੱਲ ਇੱਕ ਕੰਪੇਨ ਕਰੀ ਜਾ ਰਹੀ ਸੀ, ਕਹਿ ਰਹੇ ਸੀ ਕਿ ਦੂਜੀਆਂ ਪਾਰਟੀਆਂ ਨੂੰ ਲੀਡਰ ਹੀ ਨਹੀਂ ਮਿਲ ਰਹੇ, ਉਹ ਸਾਡੇ ਤੋਂ ਮੰਗ ਰਹੇ ਨੇ ਲੀਡਰ। ਕਹਿੰਦੇ ਛੱਜ ਤਾਂ ਬੋਲੇ, ਛਾਨਣੇ ਵੀ ਬੋਲੇ। ਤੁਸੀਂ ਦੱਸੋ, ਇੱਥੇ ਬਾਈ ਇਲੈਕਸ਼ਨ ਆਈ, ਇਹਨਾਂ ਨੂੰ ਬੰਦਾ ਨਹੀਂ ਮਿਲਿਆ, ਇਹਨਾਂ ਨੇ ਕਾਂਗਰਸ ਚੋਂ ਰਿੰਕੂ ਲਿਆ। ਉਸ ਤੋਂ ਬਾਅਦ ਹੁਣ ਫੇਰ ਰਿੰਕੂ ਇਹਨਾਂ ਨੂੰ ਛੱਡ ਕੇ ਚਲੇ ਗਿਆ, ਫੇਰ ਬੰਦਾ ਨਹੀਂ ਮਿਲਿਆ, ਇਹਨਾਂ ਨੇ ਅਕਾਲੀਆਂ ਚੋਂ ਰਿੰਕੂ ਲਿਆ। ਮੈਂ ਪਹਿਲਾਂ ਕਿਹਾ ਸੀ ਸ਼ਰਾਬੀ ਨੂੰ ਤਾਂ ਕੋਈ ਨਿਆਣਾ ਨਹੀਂ ਫੜਾਉਂਦਾ, ਆਪਾਂ ਪੰਜਾਬ ਸਾਂਭੀ ਜਾਂਦੇ ਆ। ਤੇ ਅੱਜ ਪੰਜਾਬ ਦਾ ਇੰਨਾ ਬੜਾ ਨੁਕਸਾਨ ਹੋ ਗਿਆ। ਪਿਛਲੇ 2 ਸਾਲ ਕਾਲੇ ਅੱਖਰਾਂ 'ਚ ਲਿਖਣ ਵਾਲੇ ਸਾਲ ਬਣ ਗਏ ਆ। ਤੇ ਜੇ ਇਹ ਹੋਰ ਥੋੜੀ ਦੇਰ ਰਹਿ ਗਏ ਤਾਂ ਇਹ ਪੰਜਾਬ ਨੂੰ ਬਿਲਕੁਲ ਮੜੀਆ ਮੀਟ ਕਰ ਦੇਣਗੇ। ਇਹਨਾਂ ਨੇ ਲੋਕਾਂ ਨੂੰ ਬੜਾ ਭਾਰੀ ਧੋਖਾ ਦਿੱਤਾ ਹੈ। ਕਿਸਾਨੀ ਨੂੰ ਇਹ ਕਹਿੰਦਾ ਜੀ ਮੈਂ ਕਿਸਾਨ ਦਾ ਪੁੱਤ ਹਾਂ, ਤੁਸੀਂ ਮੈਨੂੰ ਜਿਤਾਓ। ਜਿੰਨਾ ਕਿਸਾਨੀ ਦਾ ਨੁਕਸਾਨ ਭਗਵੰਤ ਮਾਨ ਨੇ ਕੀਤਾ ਕਦੇ ਕਿਸੇ ਨੇ ਨਹੀਂ ਕੀਤਾ। ਤੇ ਇਸ ਬੰਦੇ ਨੇ ਕਿਹਾ ਸੀ ਮੈਂ ਮੁਰਗੀਆਂ ਦੇ ਵੀ ਦੇਵਾਂਗਾ, ਆਂਡਿਆਂ ਦੇ ਵੀ ਦੇਵਾਂਗਾ। 5 ਰੁਪਏ ਕਿਸੇ ਦੇ ਹੱਥ ਦੇ ਮੁਆਵਜ਼ਾ ਨਹੀਂ ਰੱਖਿਆ।
ਮੁਆਵਜ਼ਾ 17,000 ਤੋਂ ਘਟਾ ਕੇ 6700 ਕਰਤਾ। ਸਿੱਖੀ ਦੇ ਖਿਲਾਫ ਇਹ ਕਹਿੰਦਾ ਸੀ ਮੈਂ ਸਿੱਖ ਹੈ। ਇਹਨੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਗ੍ਰੰਥੀ ਦੱਸਿਆ। ਸਿੱਖਾਂ ਦੇ ਕਾਨੂੰਨ ਨੂੰ ਇਹਨੇ ਅਮੈਂਡ ਕੀਤਾ। ਅਜਿਹੇ ਬੰਦੇ ਨੂੰ ਕਿਆ ਰਗੜ ਕੇ ਫੋੜੇ ਪਰ ਲਾਣਾ, ਕਿੱਧਰ ਦਾ ਇਹ ਸਿੱਖ ਹੈ? ਸਿਰ ਤੇ ਤਾਜ ਵੇਖਣ ਨੂੰ ਜਵਾਨਾ ਰੁਕ ਗਿਆ ਏ, ਫਿਰ ਉਹੀ ਪਰਵਾਜ਼ ਵੇਖਣ ਨੂੰ। ਤਾਂ ਵਾਕਈ ਜਿਹੜਾ ਕਿ ਜਵਾਨਾ ਇੱਕ ਸਮੇਂ ਦੇ ਲਈ ਰੁਕ ਗਿਆ ਸੀ ਕਿ ਸਰਦਾਰ ਚਰਨਜੀਤ ਸਿੰਘ ਚੰਨੀ ਜਿਹੜੇ ਕਿ ਸਾਬਕਾ ਮੁੱਖ ਮੰਤਰੀ ਨੇ, ਫਿਰ ਕਦੋਂ ਲੋਕਾਂ ਦੇ ਵਿੱਚ ਵਿਚਰਨਗੇ, ਕਦੋਂ ਜਿਹੜਾ ਕਿ ਸਾਡੇ ਮੁੱਦਿਆਂ ਦੀ ਗੱਲ ਕਰਨਗੇ। ਤਾਂ ਸਾਡੇ ਨਾਲ ਅੱਜ ਸਾਬਕਾ ਸੀਐਮ ਮੌਜੂਦ ਨੇ। ਚੰਨੀ ਸਾਹਿਬ ਬਹੁਤ ਸਵਾਗਤ ਆ। ਵਾਹਿਗੁਰੂ ਜੀ ਕਾ ਖਾਲਸਾ। ਧੰਨਵਾਦ। ਜਿਵੇਂ ਮੈਂ ਸ਼ੁਰੂਆਤ ਦੇ ਵਿੱਚ ਕਿਹਾ ਕਿ ਕਲੇਜੇ ਤੀਰ ਵੇਖਣ ਨੂੰ, ਸਿਰ ਤੇ ਤਾਜ ਵੇਖਣ ਨੂੰ ਜਵਾਨਾ ਰੁਕ ਗਿਆ ਏ, ਫਿਰ ਉਹੀ ਪਰਵਾਜ਼ ਵੇਖਣ ਨੂੰ। ਵਾਕਈ ਜਵਾਨਾ ਰੁਕ ਗਿਆ ਸੀ ਇੱਕ ਸਮੇਂ ਦੇ ਲਈ। ਪਰਮਾਤਮਾ ਦੀ ਮੌਜ ਹੁੰਦੀ ਹੈ, ਉਹ ਜਿੱਥੇ ਰੱਖਦਾ ਉੱਥੇ ਬੰਦੇ ਨੂੰ ਰਹਿਣਾ ਚਾਹੀਦਾ। ਤਾਂ ਇੱਕ ਵਾਰ ਜ਼ਰੂਰ ਹਾਰ ਦੇ ਕਾਰਨ ਔਰ ਕੰਮ ਨਹੀਂ ਸੀ ਲੋਕਾਂ ਵਾਸਤੇ, ਲੇਕਿਨ ਮੈਂ ਫਿਰ ਵੀ ਲੋਕਾਂ 'ਚ ਵਿਚਰਦਾ ਰਿਹਾ ਅਤੇ ਅੱਜ ਫਿਰ ਮੌਕਾ ਲੋਕ ਔਰ ਪਰਮਾਤਮਾ ਵੱਲੋਂ ਦਿੱਤਾ ਜਾ ਰਿਹਾ ਹੈ। ਅਤੇ ਇਲੈਕਸ਼ਨ ਦਾ ਟਿਕਟ ਮਿਲਿਆ, ਜਲੰਧਰ ਵਿੱਚ ਆਇਆ। ਵੱਡਾ ਉਤਸ਼ਾਹ ਜਿਹੜਾ ਹੈ ਲੋਕਾਂ ਦਾ ਦੇਖਣ ਨੂੰ ਮਿਲ ਰਿਹਾ ਇੱਥੇ, ਅਤੇ ਲੋਕ ਆਪ ਉਮੜ ਕੇ ਮੀਟਿੰਗਾਂ ਕਰਾ ਰਹੇ। ਮੇਰੀ ਇਲੈਕਸ਼ਨ ਲੋਕ ਹੀ ਚਲਾ ਰਹੇ, ਮੈਂ ਨਹੀਂ ਚਲਾ ਰਿਹਾ, ਅਤੇ ਵੱਡੇ ਪੱਧਰ 'ਤੇ ਮੈਨੂੰ ਰੁਝਾਨ ਦਿਖ ਰਿਹਾ। ਚੰਨੀ ਸਾਹਿਬ, ਜਿਹੜਾ ਜਲੰਧਰ ਸੀਟ ਆ, ਇਸ ਨੂੰ ਕਾਫੀ ਹੌਟ ਸੀਟ ਮੰਨਿਆ ਗਿਆ। ਜਦੋਂ ਬਾਈ ਇਲੈਕਸ਼ਨ ਹੋਈ ਉਦੋਂ ਚੌਧਰੀ ਪਰਿਵਾਰ ਤੁਹਾਡੇ ਨਾਲ ਹਿੱਕ ਠੋਕ ਕੇ ਖੜਾ ਸੀ। ਚੌਧਰੀ ਪਰਿਵਾਰ ਨੂੰ ਟਿਕਟ ਦਿੱਤੀ ਗਈ। ਇਸ ਵਾਰ ਜਿਹੜਾ ਕਿ ਉਹ ਵੀ ਬਦਲ ਚੁੱਕੇ ਨੇ। ਇਹ ਚੌਧਰੀ ਪਰਿਵਾਰ ਦੇ ਨਾਲ ਮੈਂ ਖੜਾ ਸੀ ਇੱਕ ਠੋਕ ਕੇ। ਜਦੋਂ ਉਹਨਾਂ ਨੂੰ ਟਿਕਟ ਮਿਲੀ ਤਾਂ ਉਹਨਾਂ ਨੇ ਮੈਨੂੰ ਕਿਹਾ ਸੀ ਕਿ ਅਸੀਂ ਤੁਹਾਡੇ ਘਰ ਆਉਣਾ ਹੈ ਤੁਹਾਨੂੰ ਕਹਿਣ ਵਾਸਤੇ। ਮੈਂ ਕਿਹਾ ਵੀ ਤੁਹਾਨੂੰ ਆਉਣ ਦੀ ਕੀ ਲੋੜ ਹੈ, ਤੁਹਾਨੂੰ ਪਾਰਟੀ ਨੇ ਟਿਕਟ ਦੇ ਦਿੱਤੀ, ਮੈਂ ਆ ਰਿਹਾ। ਅਤੇ ਮੈਂ ਇੱਥੇ ਆ ਕੇ ਉਹਨਾਂ ਦੀ ਪੂਰੀ ਮਦਦ ਕੀਤੀ। ਲੇਕਿਨ ਉਹ ਕਿਸੇ ਮੈਨੂੰ ਇਹ ਲੱਗਦਾ ਕਿ ਉਹ ਸਿਰਫ ਇੰਨਾ ਹੀ ਚਾਹੁੰਦੇ ਕਿ ਉਹਨਾਂ ਦੇ ਪਰਿਵਾਰ ਵਿੱਚ ਹੀ ਸਭ ਕੁਝ ਰਹੇ। ਉਹਨਾਂ ਦੇ ਪਰਿਵਾਰ 'ਚ ਇੱਕ MLA ਹੈਗਾ ਅਤੇ MP ਵੀ ਪਹਿਲਾਂ ਰਿਹਾ, ਅਤੇ ਹੁਣ ਮਾਤਾ ਜੀ ਬਜ਼ੁਰਗ ਵੀ ਹੋ ਗਏ ਹੈ। ਸੋ ਜ਼ਰੂਰੀ ਨਹੀਂ ਸੀ ਕਿ ਉਹਨਾਂ ਨੂੰ ਟਿਕਟ ਮਿਲਦਾ। ਉਹਨਾਂ ਨੂੰ ਇਹ ਰੀਕਨਸਾਈਲ ਕਰਨਾ ਚਾਹੀਦਾ ਸੀ ਅਤੇ ਅੱਗੇ ਵਧਣਾ ਚਾਹੀਦਾ ਸੀ। ਚੰਨੀ ਸਾਹਿਬ, ਮੌਕੇ ਦੀ ਸਰਕਾਰ ਨੂੰ ਕਿਵੇਂ ਦੇਖਦੇ ਹੋ? ਜਿਹੜੇ ਵੱਡੇ ਵੱਡੇ ਵਾਅਦੇ ਗਰੰਟੀਆਂ ਦੇ ਕੇ ਸਰਕਾਰ ਆਈ, ਉਹ ਗਰੰਟੀਆਂ ਦੇ ਵਿੱਚੋਂ ਕਿੰਨੀਆਂ ਗਰੰਟੀਆਂ ਪੂਰੀਆਂ ਹੋਈਆਂ? ਕਿਉਂਕਿ ਤੁਸੀਂ ਇੱਕ ਚੋਣ ਕੰਪੇਨ ਕਰ ਰਹੇ ਹੋ, ਲੋਕਾਂ ਦੇ ਵਿੱਚ ਵਿਚਰਦੇ ਹੋ। ਪਿਛਲੀ 26 ਜਨਵਰੀ ਨੂੰ ਮੈਂ ਦੇਖਿਆ ਸੀ ਕਿ 26 ਜਨਵਰੀ ਦਾ ਅਤੇ 15 ਅਗਸਤ ਦਾ ਇੱਕ ਐਸਾ ਦਿਨ ਹੁੰਦਾ ਸੰਵਿਧਾਨ ਦਾ, ਜਦੋਂ ਮੁੱਖ ਮੰਤਰੀ ਸਟੇਜ 'ਤੇ ਖੜ੍ਹ ਕੇ ਆਪਣੀਆਂ ਸਰਕਾਰ ਦੀਆਂ ਉਪਲਬਧੀਆਂ ਗਿਣਾਉਂਦਾ। ਪਰ ਮੁੱਖ ਮੰਤਰੀ ਕੋਲ ਕੋਈ ਸਰਕਾਰ ਦੀ ਉਪਲਬਧੀ ਗਿਣਾਉਣ ਨੂੰ ਹੈ ਹੀ ਨਹੀਂ ਸੀ। ਉਹ ਆਪਣੀ ਉਪਲਬਧੀ ਗਿਣਾਉਣ ਲੱਗ ਗਿਆ। ਕਹਿੰਦਾ ਜੀ ਮੇਰੇ ਖੁਸ਼ੀ ਆਉਣ ਵਾਲੀ ਹੈ। ਉਹ ਯਾਰ ਤੂੰ ਸਰਕਾਰ ਦੀ ਗੱਲ ਕਰ। ਥੋੜ੍ਹੇ ਦਿਨਾਂ ਬਾਅਦ ਉਹਦੇ ਬੱਚਾ ਹੋਇਆ ਤਾਂ ਮੈਨੂੰ ਪੱਤਰਕਾਰ ਕਹਿੰਦੇ ਬਈ ਜੀ ਉਹਨਾਂ ਦੇ ਬੱਚਾ ਹੋਇਆ, ਤੁਹਾਡਾ ਕਿਆ ਕਹਿਣਾ? ਮੈਂ ਕਿਹਾ ਜੀ ਉਹਨਾਂ ਨੇ ਐਲਾਨ ਕੀਤਾ ਸੀ ਕਿ ਬੱਚਾ ਹੋਣਾ ਅਤੇ ਅੱਜ ਬੱਚਾ ਹੋਇਆ, ਮੈਂ ਉਹਨਾਂ ਨੂੰ ਵਧਾਈ ਦਿੰਦਾ। ਪਰ 2 ਸਾਲ 'ਚ ਪਹਿਲੇ ਹੀ ਐਲਾਨ ਹੈ ਜਿਹੜਾ ਉਹਨਾਂ ਦਾ ਪੂਰਾ ਹੋਇਆ, ਹੋਰ ਤਾਂ ਕੁਝ ਕੀਤਾ ਨਹੀਂ। ਤੁਸੀਂ ਤਾਂ ਮੈਨੂੰ ਦੱਸੋ, ਕਿਸੇ ਪੰਚਾਇਤ ਦੇ ਹੱਥ ਦੇ 5 ਰੁਪਏ ਨਹੀਂ ਰੱਖੇ, ਕਿਸੇ ਕਾਰਪੋਰੇਸ਼ਨ ਨੂੰ ਪੈਸੇ ਨਹੀਂ ਦਿੱਤੇ, ਔਰ ਬਾਹਰ ਕਿਸ ਤਰ੍ਹਾਂ ਕੂੜਾ ਪਿਆ ਜਲੰਧਰ ਦੇ ਵਿੱਚ। ਨਸ਼ਿਆਂ ਦੀ ਇੰਨੀ ਭਰਮਾਰ ਹੋ ਗਈ ਹੈ। ਇਹ ਕਹਿੰਦੇ ਸੀ ਅਸੀਂ ਇਨਕਲਾਬੀ ਹੈ, ਨਸ਼ਾ ਖਤਮ ਕਰ ਦਾਂਗੇ। ਇੱਥੇ ਜਲੰਧਰ ਦੇ ਵਿੱਚ ਸਭ ਤੋਂ ਬੜਾ ਇਸ਼ੂ ਹੀ ਨਸ਼ਿਆਂ ਦਾ ਹੈ। ਮਾਵਾਂ, ਭੈਣਾਂ, ਬੱਚੇ, ਨੌਜਵਾਨ ਮੁੰਡੇ ਮੇਰੇ ਸਾਹਮਣੇ ਖੜੇ ਹੋ ਜਾਂਦੇ ਜੀ ਸਾਡਾ ਨਸ਼ਾ ਖਤਮ ਕਰੋ। ਇਸ ਤਰੀਕੇ ਦੇ ਨਾਲ ਇੱਥੇ ਇਹਨਾਂ ਦੇ ਆਪਣੇ ਲੀਡਰ ਨਸ਼ਾ ਬਕਵਾ ਰਹੇ ਹੈ, ਜਿਹਦੇ ਕਰਕੇ ਇੱਥੇ ਅਰਾਜਕਤਾ ਫੈਲੀ ਹੋਈ ਹੈ। ਲੁੱਟਾਂ ਖੋਹਾਂ ਹੋ ਰਹੀਆਂ ਇੱਥੇ, ਦੜਾ ਸੱਟਾ ਚੱਲਦਾ ਇੱਥੇ, ਲਾਟਰੀ ਦਾ ਸਿਸਟਮ ਚੱਲਦਾ। ਜਿੰਨੀਆਂ ਕੁਰੀਤੀਆਂ ਸਮਾਜ ਦੇ ਵਿੱਚ ਹੋ ਸਕਦੀਆਂ ਉਸ ਤੋਂ ਵੀ ਜ਼ਿਆਦਾ ਇੱਥੇ ਜਲੰਧਰ ਦੇ ਵਿੱਚ ਇਹਨਾਂ ਦੇ ਆਪਣੇ ਲੀਡਰਾਂ ਵੱਲੋਂ ਫੈਲਾਈਆਂ ਜਾ ਰਹੀਆਂ, ਜਿਹਦੇ ਨਾਲ ਲੋਕ ਬੜੇ ਤੰਗ ਹੈ। ਅਤੇ ਇਸ ਕਰਕੇ ਕਿ ਤੁਸੀਂ ਕਹਿੰਦੇ ਹੋ ਕਿ ਆਮ ਆਦਮੀ ਨੇ ਕੀ ਕੀਤਾ, ਇਹਨਾਂ ਨੇ 2 ਸਾਲ ਦੇ ਵਿੱਚ ਨੁਕਸਾਨ ਕੀਤਾ ਪੰਜਾਬ ਦਾ। 80,000 ਕਰੋੜ ਕਰਜ਼ਾ ਲੈ ਲਿਆ, 1 ਰੁਪਈਆ ਥੱਲੇ ਕਿਤੇ ਲੱਗਿਆ ਵਾ ਨਹੀਂ ਲੱਗਦਾ। ਇਸ ਕਰਕੇ ਇਹਨਾਂ ਨੇ ਸਾਡੇ ਪੈਸੇ ਜਹਾਜ਼ਾਂ ਦੇ ਧੂਏ 'ਚ ਰੋਲਤੇ। ਇਹਨਾਂ ਨੇ ਆਮ ਆਦਮੀ ਪਾਰਟੀ ਦੀ ਮਸ਼ਹੂਰੀਆਂ ਕਰਨ ਵਾਸਤੇ ਸਾਡਾ ਪੈਸਾ ਖਤਮ ਕਰਤਾ। ਇਹ ਲੋਕ ਕਿਸੇ ਤਰ੍ਹਾਂ ਵੀ ਪੰਜਾਬ ਦੇ ਪ੍ਰਸ਼ਾਸਕ ਰਾਜੇ ਜਾਂ ਮੁੱਖ ਮੰਤਰੀ ਰਹਿਣ ਦੇ ਕਾਬਲ ਨਹੀਂ ਹੈ। ਜਿਹੜੇ ਕਹਿੰਦੇ ਸੀ ਖੜਾਂਗੇ ਨਾ ਤੇਰੇ, ਛੱਡ ਕੇ ਮੈਦਾਨ ਭੱਜ ਗਏ, ਤੁਸੀਂ ਵੀ ਪਿਛਲੀ ਇੰਟਰਵਿਊ ਦੇ ਵਿੱਚ ਇੱਕ ਜ਼ਿਕਰ ਕੀਤਾ। ਤੋ ਕਿਹੜੇ ਬੰਦੇ ਸੀ ਜਿਹੜੇ ਮੈਦਾਨ ਛੱਡ ਕੇ ਭੱਜ ਗਏ? ਨਹੀਂ, ਉਹ ਤਾਂ ਕਿਸੇ ਨੇ ਇਹਦੇ ਬਾਰੇ ਪੁੱਛਿਆ ਸੀ, ਚੌਧਰੀ ਬਾਰੇ। ਜਾਂ ਸਾਡੇ ਅਸਲ ਦੇ ਵਿੱਚ 2-3 ਲੀਡਰ ਜ਼ਰੂਰ ਗਏ ਹੈ,
ਵਰਕਰ ਕੋਈ ਨਹੀਂ ਖੜਾ, ਲੋਕ ਉੱਥੇ ਖੜੇ ਹੈ। ਕਹਿੰਦਾ ਉਹ ਮੌਸਮ ਵਾਂਗੂ ਬਦਲ ਗਏ, ਅਸੀਂ ਰੁੱਖਾਂ ਵਾਂਗੂ ਖੜੇ ਰਹੇ। ਲੋਕ ਉਸੇ ਤਰ੍ਹਾਂ ਖੜੇ ਹੈ ਰੁੱਖਾਂ ਵਾਂਗੂ। ਲੋਕ ਪਾਰਟੀ ਦੀ ਮਦਦ ਕਰ ਰਹੇ ਹੈ। ਕਿਸੇ ਲੋਕਾਂ ਨੇ ਸਾਬਤ ਕਰਤਾ ਕਿ ਅਸੀਂ ਤੁਹਾਨੂੰ ਲੀਡਰ ਬਣਾਉਂਦੇ ਹੋ, ਤੁਸੀਂ ਸਾਨੂੰ ਵੋਟਰ ਨਹੀਂ ਬਣਾਉਂਦੇ। ਤੇ ਲੋਕ ਨੇ ਇਹ ਵੀ ਸਾਬਤ ਕਰਤਾ ਕਿ ਜੇ ਤੁਸੀਂ ਬਦਲੋਗੇ ਤਾਂ ਅਸੀਂ ਨਹੀਂ ਬਦਲਦੇ, ਅਸੀਂ ਆਪਣੀ ਪਾਰਟੀ ਔਰ ਸਮਾਜ ਔਰ ਲੋਕਾਂ ਦੀ ਬਿਹਤਰੀ ਵਾਸਤੇ ਖੜੇ ਹਾਂ। ਜਿਵੇਂ ਪੰਜਾਬ ਦੇ ਮੌਸਮ ਬਦਲ ਰਹੇ ਨੇ, ਉਵੇਂ ਜ਼ਿਕਰੀ ਸਿਆਸਤਦਾਨ ਵੀ ਬਦਲ ਰਹੇ ਨੇ। ਤੁਹਾਡੇ ਅਜ਼ੀਜ਼ ਰਹੇ ਦਲਵੀਰ ਸਿੰਘ ਗੋਲਡੀ, ਉਹ ਵੀ ਆਮ ਆਦਮੀ ਪਾਰਟੀ 'ਚ ਚਲੇ ਗਏ। ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਦੇ ਵੱਲੋਂ ਕੱਲ੍ਹ ਇੱਕ ਕੰਪੇਨ ਕਰੀ ਜਾ ਰਹੀ ਸੀ, ਕਹਿ ਰਹੇ ਸੀ ਕਿ ਦੂਜੀਆਂ ਪਾਰਟੀਆਂ ਨੂੰ ਲੀਡਰ ਹੀ ਨਹੀਂ ਮਿਲ ਰਹੇ, ਉਹ ਸਾਡੇ ਤੋਂ ਮੰਗ ਰਹੇ ਨੇ ਲੀਡਰ। ਭਗਵੰਤ ਮਾਨ ਕਹਿ ਰਿਹਾ ਸੀ ਇਹ ਕਹਿੰਦੇ ਛੱਜ ਤਾਂ ਬੋਲੇ, ਛਾਨਣੀ ਵੀ ਬੋਲੇ। ਤੁਸੀਂ ਦੱਸੋ, ਇੱਥੇ ਬਾਈ ਇਲੈਕਸ਼ਨ ਆਈ, ਇਹਨਾਂ ਨੂੰ ਬੰਦਾ ਨਹੀਂ ਮਿਲਿਆ, ਇਹਨਾਂ ਨੇ ਕਾਂਗਰਸ ਚੋਂ ਰਿੰਕੂ ਲਿਆ। ਉਸ ਤੋਂ ਬਾਅਦ ਹੁਣ ਫੇਰ ਰਿੰਕੂ ਇਹਨਾਂ ਨੂੰ ਛੱਡ ਕੇ ਚਲੇ ਗਿਆ, ਫੇਰ ਬੰਦਾ ਨਹੀਂ ਮਿਲਿਆ, ਇਹਨਾਂ ਨੇ ਅਕਾਲੀਆਂ ਚੋਂ ਟੀਨੂ ਲਿਆ। ਆ ਹੁਸ਼ਿਆਰਪੁਰ ਦੇ ਵਿੱਚ ਇਹ ਚੱਬੇਵਾਲ ਨੂੰ ਕਾਂਗਰਸ ਚੋਂ ਲਿਆ ਕੇ ਖੜਾ ਕੀਤਾ ਹੈ। ਫਤਿਹਗੜ੍ਹ ਸਾਹਿਬ ਦੇ ਵਿੱਚ ਕਾਂਗਰਸ ਚੋਂ ਜੀਪੀ ਨੂੰ ਜਾ ਕੇ ਖੜਾ ਕੀਤਾ ਹੈ। ਮੈਂ ਪੁੱਛਣਾ ਚਾਹੁੰਦਾ ਹਾਂ ਕਿ ਬੰਦੇ ਤਾਂ ਤੁਹਾਨੂੰ ਨਹੀਂ ਮਿਲ ਰਹੇ, ਪਰ ਮੈਂ ਇਹ ਵੀ ਪੁੱਛਣਾ ਚਾਹੁੰਦਾ ਕਿ ਜਿਹੜੇ ਇਨਕਲਾਬ ਦੇ ਨਾਅਰੇ ਥੱਲੇ ਨੌਜਵਾਨ ਆਏ ਸੀ ਤੁਹਾਡੇ ਕੋਲ, ਜਿਨ੍ਹਾਂ ਨੇ ਆਪਣੇ ਘਰ ਦਾ ਦਾਅ 'ਤੇ ਲਾਤੇ, ਜਿਨ੍ਹਾਂ ਨੇ ਆਪਣੀ ਸਾਰਾ ਕੁਝ ਦਾਅ 'ਤੇ ਲਾ ਕੇ ਪਾਰਟੀ ਨੂੰ ਇਹ ਸਮਝ ਕੇ ਤਗੜਾ ਕੀਤਾ ਕਿ ਤੁਸੀਂ ਇਨਕਲਾਬੀ ਹੋ, ਉਹਨਾਂ ਨੂੰ ਕਿਉਂ ਨਹੀਂ ਟਿਕਟ? ਕਿਉਂ ਨੌਜਵਾਨਾਂ ਨੂੰ ਤੁਸੀਂ ਬਰਗਲਾ ਕੇ ਪਿੱਛੇ ਤਾਂ ਲਾਇਆ, ਲੇਕਿਨ ਟਿਕਟਾਂ ਨਹੀਂ? ਟਿਕਟਾਂ ਤੁਸੀਂ ਫੇਰ ਬਾਹਰ ਤੋਂ ਲਿਆ ਕੇ ਦਿੰਦੇ ਹੋ। ਤੁਸੀਂ ਪਹਿਲਾਂ ਕਹਿੰਦੇ ਸੀ ਅਸੀਂ ਤਾਂ ਫੜੀ ਵਾਲੇ ਨੂੰ ਵੀ ਐਮਐਲਏ ਮੰਤਰੀ ਬਣਾ ਦਿੰਦੇ, ਹੁਣ ਕਿਉਂ ਨਹੀਂ ਦਿੱਤੀ ਉਹਨਾਂ ਨੂੰ ਟਿਕਟਾਂ ਜਿਹੜੇ ਤੁਹਾਡੇ ਪਿੱਛੇ ਲੱਗੇ ਹੋਏ ਸੀ? ਇਹਨਾਂ ਦੀਆਂ ਇਹ ਕਹਿੰਦੇ ਸੀ ਅਸੀਂ ਕਿਸੇ ਨਾਲ ਅਲਾਇੰਸ ਨਹੀਂ ਕਰਦੇ, ਹੁਣ ਕਾਂਗਰਸ ਨਾਲ ਵੀ ਕੀਤਾ ਹੋਇਆ, ਇਹ ਇੰਡੀਆ ਅਲਾਇੰਸ ਵਿੱਚ ਵੀ ਹੈਗੇ। ਇਹ ਕਹਿੰਦੇ ਸੀ ਅਸੀਂ ਬਾਹਰੋਂ ਬੰਦਾ ਨਹੀਂ ਲਿਆਉਂਦੇ, ਇਹ ਕਹਿੰਦੇ ਸੀ ਅਸੀਂ VIP ਕਲਚਰ ਖਤਮ ਕਰ ਦਾਂਗੇ, ਇਹ ਕਹਿੰਦੇ ਜੀ ਅਸੀਂ ਕਰਪਸ਼ਨ ਨਹੀਂ ਕਰਾਂਗੇ। ਇੱਥੇ ਦੁਨੀਆ ਭਰ ਦੀ ਕਰਪਸ਼ਨ ਹੋ ਰਹੀ, ਦੁਨੀਆ ਭਰ ਦੇ ਨਸ਼ੇ ਵਿਕ ਰਹੇ। ਕਿਹੜੀ ਆਈਡੀਓਲੋਜੀ ਪਰ ਭਗਵੰਤ ਮਾਨ ਖੜਾ ਹੈ? ਕਰ ਕਿਆ ਰਿਹਾ ਹੈ? ਮੈਂ ਪਹਿਲਾਂ ਕਿਹਾ ਸੀ ਸ਼ਰਾਬੀ ਨੂੰ ਤਾਂ ਕੋਈ ਨਿਆਣਾ ਨਹੀਂ ਫੜਾਉਂਦਾ, ਆਪਾਂ ਪੰਜਾਬ ਸਾਂਭੀ ਜਾਂਦੇ ਹਾਂ। ਤੇ ਅੱਜ ਪੰਜਾਬ ਦਾ ਇੰਨਾ ਬੜਾ ਨੁਕਸਾਨ ਹੋ ਗਿਆ, ਪਿਛਲੇ 2 ਸਾਲ ਕਾਲੇ ਅੱਖਰਾਂ 'ਚ ਲਿਖਣ ਵਾਲੇ ਸਾਲ ਬਣ ਗਏ ਆ। ਤੇ ਜੇ ਇਹ ਹੋਰ ਥੋੜ੍ਹੀ ਦੇਰ ਰਹਿ ਗਏ ਤਾਂ ਇਹ ਪੰਜਾਬ ਨੂੰ ਬਿਲਕੁਲ ਮਲੀਆ ਮੇਟ ਕਰ ਦੇਣਗੇ। ਮੈਂ ਇਹ ਦੱਸ ਰਿਹਾ ਤੁਹਾਨੂੰ ਕਿ ਆਹ 4 ਤਰੀਕ ਲੰਘਣੀ ਹੈ, 2 ਮਹੀਨੇ ਦੇ ਵਿੱਚ ਇਹ ਜਿਹੜੀ ਸਰਕਾਰ ਹੈ ਚਲਦੀ ਹੋ ਜਾਣੀ ਹੈ, ਗਿਰ ਜਾਣੀ ਹੈ। ਪੰਜਾਬ ਦੇ ਪੁੱਤਾਂ ਦੇ ਉੱਪਰ NSA ਲੱਗ ਗਈ, ਪੰਜਾਬ ਦੇ ਪੁੱਤਾਂ ਨੂੰ ਡਿਬਰੂਗੜ੍ਹ ਦੇ ਵਿੱਚ ਭੇਜ ਦਿੱਤਾ ਗਿਆ, ਜੇਲ੍ਹਾਂ ਭਰ ਦਿੱਤੀਆਂ ਗਈਆਂ ਲਗਾਤਾਰ। ਮਾਹੌਲ ਫੇਰ ਉਹੀ 84 ਤੋਂ ਲੈ ਕੇ 95 ਤੱਕ ਦਾ ਜੋ ਦੌਰ ਪੰਜਾਬ ਨੇ ਦੇਖਿਆ, ਉਹ ਸਾਹਮਣੇ ਹੂ ਖੜਾ ਕਰ ਦਿੱਤਾ। ਇਹ ਉਸ ਮਾਹੌਲ ਦੇ ਵਿੱਚੋਂ ਕਿਵੇਂ ਗੁਜ਼ਰੇ? ਪੰਜਾਬ ਦੇ ਲੋਕ ਸੱਚੀ ਮੁੱਚੀ ਇਹਨਾਂ ਨੂੰ ਸੱਚੇ ਸਮਝ ਕੇ ਗੱਲਾਂ ਵਿੱਚ ਆ ਗਏ। ਇਹਨਾਂ ਨੇ ਲੋਕਾਂ ਨੂੰ ਬੜਾ ਭਾਰੀ ਧੋਖਾ ਦਿੱਤਾ ਹੈ। ਕਿਸਾਨੀ ਨੂੰ ਇਹ ਕਹਿੰਦਾ ਜੀ ਮੈਂ ਕਿਸਾਨ ਦਾ ਪੁੱਤ ਹੈ, ਤੁਸੀਂ ਮੈਨੂੰ ਜਿਤਾਓ। ਜਿੰਨਾ ਕਿਸਾਨੀ ਦਾ ਨੁਕਸਾਨ ਭਗਵੰਤ ਮਾਨ ਨੇ ਕੀਤਾ ਕਦੇ ਕਿਸੇ ਨੇ ਨਹੀਂ ਕੀਤਾ। 12,000 ਮੁਆਵਜ਼ਾ ਹੁੰਦਾ ਸੀ, ਮੈਂ 2-3 ਮਹੀਨੇ ਮੁੱਖ ਮੰਤਰੀ ਰਿਹਾ, 17,000 ਕਰਕੇ 17,000 ਦਾ ਜਿੰਨਾ ਨਰਮਾ ਮਾਲ ਵਿੱਚ ਖਰਾਬ ਹੋਇਆ ਸੀ ਸਭ ਨੂੰ ਮੁਆਵਜ਼ਾ 17,000 ਪਲੱਸ 10% ਉਹਨਾਂ ਦੇ ਚੋਗਿਆਂ ਨੂੰ ਲੇਬਰ ਨੂੰ ਵੀ ਦਿੱਤਾ। ਤੇ ਇਸ ਬੰਦੇ ਨੇ ਕਿਹਾ ਸੀ ਮੈਂ ਮੁਰਗੀਆਂ ਦੇ ਵੀ ਦੇਵਾਂਗਾ, ਆਂਡਿਆਂ ਦੇ ਵੀ ਦੇਵਾਂਗਾ। 5 ਰੁਪਏ ਕਿਸੇ ਦੇ ਹੱਥ ਤੇ ਮੁਆਵਜ਼ਾ ਨਹੀਂ ਰੱਖਿਆ। ਮੁਆਵਜ਼ਾ 17,000 ਤੋਂ ਘਟਾ ਕੇ 6700 ਕਰਤਾ। ਕਿਸਾਨਾਂ ਦੀ ਉਹ ਕਟਾਈ ਕੀਤੀ ਹੈ ਇਹਨੇ। ਹਰਿਆਣੇ 'ਚੋਂ ਆ ਕੇ ਇੱਧਰ ਗੋਲੀਆਂ ਚਲਾਈਆਂ, ਸਾਡੇ ਕਿਸਾਨ ਮਾਰਿਆ ਗਿਆ, ਸਾਡੇ ਉੱਥੇ ਨੌਜਵਾਨ ਔਰ ਕਿਸਾਨ ਫੱਟੜ ਹੋਏ, ਕਿਸੇ ਤੇ ਇਹਨੇ ਕੋਈ ਕਾਰਵਾਈ ਨਹੀਂ ਕੀਤੀ। ਸਿੱਖੀ ਦੇ ਖਿਲਾਫ ਇਹ ਕਹਿੰਦਾ ਸੀ ਮੈਂ ਸਿੱਖ ਹਾਂ। ਇਹਨੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਗ੍ਰੰਥੀ ਦੱਸਿਆ। ਇਹਨੇ SGPC ਦਾ ਐਕਟ ਅਮੈਂਡ ਕੀਤਾ ਜਿਹੜਾ ਅੱਜ ਤੱਕ ਨਾ ਕਾਂਗਰਸ ਕਰ ਸਕੀ, ਨਾ BJP ਕਰ ਸਕੀ, ਨਾ ਅੰਗਰੇਜ਼ ਕਰ ਸਕੇ। ਔਰ ਇਹ ਸੰਧੀ ਸੀ ਕਿ SGPC ਦਾ ਜਿਹੜਾ 1925 ਦਾ ਸਿੱਖ ਐਕਟ ਹੈ ਉਹਨੂੰ ਤੁਸੀਂ ਅਮੈਂਡ ਨਹੀਂ ਕਰ ਸਕਦੇ ਬਿਨਾਂ ਕੌਨਫੀਡੈਂਸ ਲਏ ਵੇ SGPC ਨੂੰ ਜਾਂ ਸਿੱਖ ਕੌਮ ਨੂੰ। ਇਸ ਨੇ ਲੋਕਾਂ ਦੇ ਨਾਲ ਗਰਦਾਰੀ ਕੀਤੀ, ਸਿੱਖਾਂ ਦੇ ਨਾਲ। ਸਿੱਖਾਂ ਦੇ ਕਾਨੂੰਨ ਨੂੰ ਇਹਨੇ ਅਮੈਂਡ ਕੀਤਾ। ਅਜਿਹੇ ਬੰਦੇ ਨੂੰ ਕਿਆ ਰਗੜ ਕੇ ਫੋੜੇ ਪਰ ਲਾਣਾ? ਕਿੱਧਰ ਦਾ ਇਹ ਸਿੱਖ ਹੈ, ਕਿੱਧਰ ਦਾ ਇਹ ਕਿਸਾਨ ਹੈ? ਇਹ ਦੁਸ਼ਮਣ ਹੈ ਇਹਨਾਂ ਜਮਾਤਾਂ ਦਾ। ਇਸ ਬੰਦੇ ਦਾ ਕਿਆ ਦੀਨ ਧਨ ਮੈਨੂੰ ਨਹੀਂ ਪਤਾ, ਲੇਕਿਨ ਇਹ ਸਿੱਖ ਨਹੀਂ ਹੈ, ਇਹ ਕਿਸਾਨ ਨਹੀਂ ਹੈ, ਇਹ ਪੰਜਾਬ ਵਿਰੋਧੀ ਬੰਦਾ ਹੈ। ਤੁਸੀਂ ਕਹਿ ਰਹੇ ਹੋ ਕਿ ਸਿੱਖ ਨਹੀਂ, ਕਿਸਾਨ ਨਹੀਂ, ਪਰ ਮੁੱਖ ਮੰਤਰੀ ਸਾਹਿਬ ਤਾਂ ਇਹ ਕਹਿੰਦੇ ਕਿ ਅਸੀਂ
ਰਾਤ ਨੂੰ 2-2 ਵਜੇ ਤੱਕ ਮੀਟਿੰਗਾਂ ਕਰਵਾਉਂਦੇ ਰਹੇ ਆ ਕਿਸਾਨਾਂ ਦੀਆਂ। ਅੱਜ ਤੱਕ ਕਿਹੜਾ ਮੁੱਖ ਮੰਤਰੀ ਜਿਹੜਾ ਰਾਤ ਨੂੰ 2-2 ਵਜੇ ਤੱਕ ਉੱਠਦਾ ਰਿਹਾ? ਹਾਲਾਂਕਿ ਅਸੀਂ ਤੁਹਾਨੂੰ ਦੇਖਦੇ ਰਹੇ ਹਾਂ, ਤੁਸੀਂ ਚੱਲਦੇ ਫਿਰਦੇ ਰਹੇ ਹੋਗੇ। ਉਹ ਕਹਿੰਦਾ ਜੀ ਮੈਂ ਵਕੀਲ ਬਣਿਆ, ਇਹੀ ਕਹਿੰਦਾ ਕਿਸਾਨਾਂ ਦਾ। ਇਹੋ ਜਿਹੇ ਮਾੜੇ ਵਕੀਲ ਤੇ ਕਿਆ ਕਰਾਉਣਾ ਹੈ ਜਿਹੜਾ ਸਾਰੇ ਕੇਸ ਹਾਰ ਜਾਵੇ? ਉਹ ਇਹੋ ਜਿਹੇ ਵਕੀਲ ਨੂੰ ਕਰਨਾ ਚਾਹੀਦਾ ਹੈ। ਅਜਿਹੇ ਮੀਡੀਏਟਰ, ਇਹੋ ਜਿਹੇ ਲੀਡਰ ਤੋਂ ਕਿਆ ਕਰਾਉਣਾ ਜਿਹੜਾ ਆਪਣੇ ਬੰਦਿਆਂ ਪਰ ਤਾਂ ਚਲਵਾਵੇ ਗੋਲੀਆਂ, ਉਹਨਾਂ ਨੂੰ ਕਰੇ ਫੱਟੜ, ਉਹਨਾਂ ਪਰ ਅਥਰੂ ਗੈਸ ਚੱਲੇ ਤੇ ਦੂਜਿਆਂ ਤੇ ਕੋਈ ਕਾਰਵਾਈ ਨਾ ਬਾਈ ਨਾ ਕਰੇ। ਜਿਹੜਾ ਜਲੰਧਰ ਸੀਟ ਆ, ਇਸ ਨੂੰ ਕਾਫੀ ਹੌਟ ਸੀਟ ਮੰਨਿਆ ਗਿਆ। ਜਦੋਂ ਬਾਈ ਇਲੈਕਸ਼ਨ ਹੋਈ ਉਦੋਂ ਚੌਧਰੀ ਪਰਿਵਾਰ ਤੁਹਾਡੇ ਨਾਲ ਹਿੱਕ ਠੋਕ ਕੇ ਖੜਾ ਸੀ। ਚੌਧਰੀ ਪਰਿਵਾਰ ਨੂੰ ਟਿਕਟ ਦਿੱਤੀ ਗਈ। ਇਸ ਵਾਰ ਜਿਹੜਾ ਕਿ ਉਹ ਵੀ ਬਦਲ ਚੁੱਕੇ ਨੇ। ਇਹ ਚੌਧਰੀ ਪਰਿਵਾਰ ਦੇ ਨਾਲ ਮੈਂ ਖੜਾ ਸੀ ਹਿੱਕ ਠੋਕ ਕੇ ਜਦੋਂ ਉਹਨਾਂ ਨੂੰ ਟਿਕਟ ਮਿਲੀ। ਮੌਕੇ ਦੀ ਸਰਕਾਰ ਨੂੰ ਕਿਵੇਂ ਦੇਖਦੇ ਹੋ? ਜਿਹੜੇ ਵੱਡੇ ਵੱਡੇ ਵਾਅਦੇ ਗਰੰਟੀਆਂ ਦੇ ਕੇ ਸਰਕਾਰ ਆਈ, ਉਹ ਗਰੰਟੀਆਂ ਦੇ ਵਿੱਚੋਂ ਕਿੰਨੀਆਂ ਗਰੰਟੀਆਂ ਪੂਰੀਆਂ ਹੋਈਆਂ? ਕਿਉਂਕਿ ਤੁਸੀਂ ਇੱਕ ਚੋਣ ਕੰਪੇਨ ਕਰ ਰਹੇ ਹੋ, ਲੋਕਾਂ ਦੇ ਵਿੱਚ ਵਿਚਰਦੇ ਹੋ। 26 ਜਨਵਰੀ ਦਾ ਤੇ 15 ਅਗਸਤ ਦਾ ਇੱਕ ਐਸਾ ਦਿਨ ਹੁੰਦਾ ਸੰਵਿਧਾਨ ਦਾ ਜਦੋਂ ਮੁੱਖ ਮੰਤਰੀ ਸਟੇਜ ਤੇ ਖੜ ਕੇ ਆਪਣੀਆਂ ਸਰਕਾਰ ਦੀਆਂ ਉਪਲਬਧੀਆਂ ਗਿਣਾਉਂਦਾ ਹੈ। ਪਰ ਮੁੱਖ ਮੰਤਰੀ ਕੋਲ ਕੋਈ ਸਰਕਾਰ ਦੀ ਉਪਲਬਧੀ ਗਿਣਾਉਣ ਨੂੰ ਹੈ ਹੀ ਨਹੀਂ ਸੀ। ਉਹ ਆਪਣੀ ਉਪਲਬਧੀ ਗਿਣਾਉਣ ਲੱਗ ਗਿਆ। ਕਹਿੰਦਾ ਜੀ ਮੇਰੇ ਖੁਸ਼ੀ ਆਉਣ ਵਾਲੀ ਹੈ। ਉਹ ਯਾਰ ਤੂੰ ਸਰਕਾਰ ਦੀ ਗੱਲ ਕਰ। ਥੋੜੇ ਦਿਨਾਂ ਬਾਅਦ ਉਹਦੇ ਬੱਚਾ ਹੋਇਆ ਤਾਂ ਮੈਨੂੰ ਪੱਤਰਕਾਰ ਕਹਿੰਦੇ ਬਈ ਜੀ ਉਹਨਾਂ ਦੇ ਬੱਚਾ ਹੋਇਆ, ਤੁਹਾਡਾ ਕਿਆ ਕਹਿਣਾ? ਮੈਂ ਕਿਹਾ ਜੀ ਉਹਨਾਂ ਨੇ ਐਲਾਨ ਕੀਤਾ ਸੀ ਕਿ ਬੱਚਾ ਹੋਣਾ ਹੈ ਤੇ ਅੱਜ ਬੱਚਾ ਹੋਇਆ। ਮੈਂ ਉਹਨਾਂ ਨੂੰ ਵਧਾਈ ਦਿੰਦਾ, ਪਰ 2 ਸਾਲ ਤੋਂ ਪਹਿਲੇ ਹੀ ਐਲਾਨ ਹੈ ਜਿਹੜਾ ਉਹਨਾਂ ਦਾ ਪੂਰਾ ਹੋਇਆ, ਹੋਰ ਤਾਂ ਕੁਝ ਕੀਤਾ ਨਹੀਂ। ਕਿ ਤੁਸੀਂ ਕਹਿੰਦੇ ਹੋ ਕਿ ਆਮ ਆਦਮੀ ਨੇ ਕੀ ਕੀਤਾ? ਇਹਨਾਂ ਨੇ 2 ਸਾਲ ਦੇ ਵਿੱਚ ਨੁਕਸਾਨ ਕੀਤਾ ਪੰਜਾਬ ਦਾ। 80,000 ਕਰੋੜ ਕਰਜ਼ਾ ਲੈ ਲਿਆ, 1 ਰੁਪਈਆ ਥੱਲੇ ਕਿਤੇ ਲੱਗਿਆ ਵਾ ਨਹੀਂ ਲੱਗਦਾ। ਇਸ ਕਰਕੇ ਇਹਨਾਂ ਨੇ ਸਾਡੇ ਪੈਸੇ ਜਹਾਜ਼ਾਂ ਦੇ ਧੂਏ 'ਚ ਰੋਲਤੇ। ਇਹਨਾਂ ਨੇ ਆਮ ਆਦਮੀ ਪਾਰਟੀ ਦੀ ਮਸ਼ਹੂਰੀਆਂ ਕਰਨ ਵਾਸਤੇ ਸਾਡਾ ਪੈਸਾ ਖਤਮ ਕਰਤਾ। ਇਹ ਲੋਕ ਕਿਸੇ ਤਰ੍ਹਾਂ ਵੀ ਪੰਜਾਬ ਦੇ ਪ੍ਰਸ਼ਾਸਕ ਰਾਜੇ ਜਾਂ ਮੁੱਖ ਮੰਤਰੀ ਰਹਿਣ ਦੇ ਕਾਬਿਲ ਨਹੀਂ ਹੈ। ਜਿਹੜੇ ਕਹਿੰਦੇ ਸੀ ਖੜਾਂਗੇ ਨਾ ਤੇਰੇ ਛੱਡ ਕੇ ਮੈਦਾਨ ਭੱਜ ਗਏ, ਤੁਸੀਂ ਵੀ ਪਿਛਲੀ ਇੰਟਰਵਿਊ ਦੇ ਵਿੱਚ ਇੱਕ ਜ਼ਿਕਰ ਕੀਤਾ। ਉਹ ਕਿਹੜੇ ਬੰਦੇ ਸੀ ਜਿਹੜੇ ਮੈਦਾਨ ਛੱਡ ਕੇ ਭੱਜ ਗਏ? ਮੌਸਮ ਵਾਂਗੂ ਬਦਲ ਗਏ, ਅਸੀਂ ਰੁੱਖਾਂ ਵਾਂਗੂ ਖੜੇ ਰਹੇ। ਲੋਕ ਉਸੇ ਤਰ੍ਹਾਂ ਖੜੇ ਆ ਰੁੱਖਾਂ ਵਾਂਗੂ। ਲੋਕ ਪਾਰਟੀ ਦੀ ਮਦਦ ਕਰ ਰਹੇ ਆ। ਜਿਵੇਂ ਪੰਜਾਬ ਦੇ ਮੌਸਮ ਬਦਲ ਰਹੇ ਨੇ, ਉਵੇਂ ਜ਼ਿਕਰੀ ਸਿਆਸਤਦਾਨ ਵੀ ਬਦਲ ਰਹੇ ਨੇ। ਤੁਹਾਡੇ ਅਜ਼ੀਜ਼ ਰਹੇ ਦਲਵੀਰ ਸਿੰਘ ਗੋਲਡੀ, ਉਹ ਵੀ ਆਮ ਆਦਮੀ ਪਾਰਟੀ ਚਲੇ ਗਏ। ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਦੇ ਵੱਲੋਂ ਕੱਲ ਇੱਕ ਕੰਪੇਨ ਕਰੀ ਜਾ ਰਹੀ ਸੀ, ਕਹਿ ਰਹੇ ਸੀ ਕਿ ਦੂਜੀਆਂ ਪਾਰਟੀਆਂ ਨੂੰ ਲੀਡਰ ਹੀ ਨਹੀਂ ਮਿਲ ਰਹੇ, ਉਹ ਸਾਡੇ ਤੋਂ ਮੰਗ ਰਹੇ ਨੇ ਲੀਡਰ। ਕਹਿੰਦੇ ਛੱਜ ਤਾਂ ਬੋਲੇ, ਛਾਨਣੇ ਵੀ ਬੋਲੇ। ਤੁਸੀਂ ਦੱਸੋ, ਇੱਥੇ ਬਾਈ ਇਲੈਕਸ਼ਨ ਆਈ, ਇਹਨਾਂ ਨੂੰ ਬੰਦਾ ਨਹੀਂ ਮਿਲਿਆ, ਇਹਨਾਂ ਨੇ ਕਾਂਗਰਸ ਚੋਂ ਰਿੰਕੂ ਲਿਆ। ਉਸ ਤੋਂ ਬਾਅਦ ਹੁਣ ਫੇਰ ਰਿੰਕੂ ਇਹਨਾਂ ਨੂੰ ਛੱਡ ਕੇ ਚਲੇ ਗਿਆ, ਫੇਰ ਬੰਦਾ ਨਹੀਂ ਮਿਲਿਆ, ਇਹਨਾਂ ਨੇ ਅਕਾਲੀਆਂ ਨੂੰ ਲਿਆ। ਮੈਂ ਪਹਿਲਾਂ ਕਿਹਾ ਸੀ ਸ਼ਰਾਬੀ ਨੂੰ ਤਾਂ ਕੋਈ ਨਿਆਣਾ ਨਹੀਂ ਫੜਾਉਂਦਾ, ਆਪਾਂ ਪੰਜਾਬ ਸਾਂਭੀ ਜਾਂਦੇ ਹਾਂ। ਤੇ ਅੱਜ ਪੰਜਾਬ ਦਾ ਇੰਨਾ ਬੜਾ ਨੁਕਸਾਨ ਹੋ ਗਿਆ। ਪਿਛਲੇ 2 ਸਾਲ ਕਾਲੇ ਅੱਖਰਾਂ 'ਚ ਲਿਖਣ ਵਾਲੇ ਸਾਲ ਬਣ ਗਏ ਆ। ਤੇ ਜੇ ਇਹ ਹੋਰ ਥੋੜੀ ਦੇਰ ਰਹਿ ਗਏ ਤਾਂ ਇਹ ਪੰਜਾਬ ਨੂੰ ਬਿਲਕੁਲ ਮਲੀਆ ਮੀਟ ਕਰ ਦੇਣਗੇ। ਇਹਨਾਂ ਨੇ ਲੋਕਾਂ ਨੂੰ ਬੜਾ ਭਾਰੀ ਧੋਖਾ ਦਿੱਤਾ ਹੈ। ਕਿਸਾਨੀ ਨੂੰ ਇਹ ਕਹਿੰਦਾ ਜੀ ਮੈਂ ਕਿਸਾਨ ਦਾ ਪੁੱਤ ਹਾਂ, ਤੁਸੀਂ ਮੈਨੂੰ ਜਿਤਾਓ। ਜਿੰਨਾ ਕਿਸਾਨੀ ਦਾ ਨੁਕਸਾਨ ਭਗਵੰਤ ਮਾਨ ਨੇ ਕੀਤਾ ਕਦੇ ਕਿਸੇ ਨੇ ਨਹੀਂ ਕੀਤਾ। ਤੇ ਇਸ ਬੰਦੇ ਨੇ ਕਿਹਾ ਸੀ ਮੈਂ ਮੁਰਗੀਆਂ ਦੇ ਵੀ ਦੇਵਾਂਗਾ, ਆਂਡਿਆਂ ਦੇ ਵੀ ਦੇਵਾਂਗਾ। 5 ਰੁਪਏ ਕਿਸੇ ਦੇ ਹੱਥ ਦੇ ਮੁਆਵਜ਼ਾ ਨਹੀਂ ਰੱਖਿਆ। ਮੁਆਵਜ਼ਾ 17,000 ਤੋਂ ਘਟਾ ਕੇ 6700 ਕਰਤਾ। ਸਿੱਖੀ ਦੇ ਖਿਲਾਫ ਇਹ ਕਹਿੰਦਾ ਸੀ ਮੈਂ ਸਿੱਖ ਹਾਂ। ਇਹਨੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਗ੍ਰੰਥੀ ਦੱਸਿਆ। ਸਿੱਖਾਂ ਦੇ ਕਾਨੂੰਨ ਨੂੰ ਇਹਨੇ ਅਮੈਂਡ ਕੀਤਾ। ਅਜਿਹੇ ਬੰਦੇ ਨੂੰ ਕਿਆ ਰਗੜ ਕੇ ਫੋੜੇ ਪਰ ਲਾਣਾ? ਕਿੱਧਰ ਦਾ ਇਹ ਸਿੱਖ ਹੈ? ਸਿਰ ਤੇ ਤਾਜ ਵੇਖਣ ਨੂੰ ਜਵਾਨਾ ਰੁਕ ਗਿਆ ਏ, ਫਿਰ ਉਹੀ ਪਰਵਾਜ਼ ਵੇਖਣ ਨੂੰ। ਤਾਂ ਵਾਕਈ ਜਿਹੜਾ ਕਿ ਜਵਾਨਾ ਇੱਕ ਸਮੇਂ ਦੇ ਲਈ ਰੁਕ ਗਿਆ ਸੀ ਕਿ ਸਰਦਾਰ ਚਰਨਜੀਤ ਸਿੰਘ ਚੰਨੀ ਜਿਹੜੇ ਕਿ ਸਾਬਕਾ ਮੁੱਖ ਮੰਤਰੀ ਨੇ, ਫਿਰ ਕਦੋਂ ਲੋਕਾਂ ਦੇ ਵਿੱਚ ਵਿਚਰਨਗੇ, ਕਦੋਂ ਜਿਹੜਾ ਕਿ ਸਾਡੇ ਮੁੱਦਿਆਂ ਦੀ ਗੱਲ ਕਰਨਗੇ। ਤਾਂ ਸਾਡੇ ਨਾਲ ਅੱਜ ਸਾਬਕਾ ਸੀਐਮ ਮੌਜੂਦ ਨੇ। ਚੰਨੀ ਸਾਹਿਬ ਬਹੁਤ ਸਵਾਗਤ ਆ। ਵਾਹਿਗੁਰੂ ਜੀ ਕਾ ਖਾਲਸਾ। ਧੰਨਵਾਦ। ਜਿਵੇਂ ਮੈਂ ਸ਼ੁਰੂਆਤ ਦੇ ਵਿੱਚ ਕਿਹਾ ਕਿ ਕਲੇਜੇ ਤੀਰ ਵੇਖਣ ਨੂੰ, ਸਿਰ ਤੇ ਤਾਜ ਵੇਖਣ ਨੂੰ ਜਵਾਨਾ ਰੁਕ ਗਿਆ ਏ, ਫਿਰ ਉਹੀ ਪਰਵਾਜ਼ ਵੇਖਣ ਨੂੰ। ਵਾਕਈ ਜਵਾਨਾ ਰੁਕ ਗਿਆ ਸੀ ਇੱਕ ਸਮੇਂ ਦੇ ਲਈ। ਪਰਮਾਤਮਾ ਦੀ ਮੌਜ ਹੁੰਦੀ ਹੈ, ਉਹ ਜਿੱਥੇ ਰੱਖਦਾ ਉੱਥੇ ਬੰਦੇ ਨੂੰ ਰਹਿਣਾ ਚਾਹੀਦਾ। ਤਾਂ ਇੱਕ ਵਾਰ ਜ਼ਰੂਰ ਹਾਰ ਦੇ ਕਾਰਨ ਔਰ ਕੰਮ ਨਹੀਂ ਸੀ ਲੋਕਾਂ ਵਾਸਤੇ, ਲੇਕਿਨ ਮੈਂ ਫਿਰ ਵੀ ਲੋਕਾਂ 'ਚ ਵਿਚਰਦਾ ਰਿਹਾ।
ਤੇ ਅੱਜ ਫੇਰ ਮੌਕਾ ਲੋਕ ਔਰ ਪ੍ਰਮਾਤਮਾ ਵੱਲੋਂ ਦਿੱਤਾ ਜਾ ਰਿਹਾ ਹੈ ਤੇ ਇਲੈਕਸ਼ਨ ਦਾ ਟਿਕਟ ਮਿਲਿਆ। ਜਲੰਧਰ ਵਿੱਚ ਆਇਆ, ਵੱਡਾ ਉਤਸ਼ਾਹ ਜਿਹੜਾ ਹੈ ਲੋਕਾਂ ਦਾ ਦੇਖਣ ਨੂੰ ਮਿਲ ਰਿਹਾ ਇੱਥੇ ਤੇ ਲੋਕ ਆਪ ਉਮੜ ਕੇ ਮੀਟਿੰਗਾਂ ਕਰਾ ਰਹੇ। ਮੇਰੀ ਇਲੈਕਸ਼ਨ ਲੋਕ ਹੀ ਚਲਾ ਰਹੇ ਆ, ਮੈਂ ਨਹੀਂ ਚਲਾ ਰਿਹਾ ਤੇ ਵੱਡੇ ਪੱਧਰ ਤੇ ਮੈਨੂੰ ਰੁਝਾਨ ਦਿਖ ਰਿਹਾ। ਚੰਨੀ ਸਾਹਿਬ, ਜਿਹੜਾ ਜਲੰਧਰ ਸੀਟ ਆ ਇਸ ਨੂੰ ਕਾਫੀ ਹੌਟ ਸੀਟ ਮੰਨਿਆ ਗਿਆ। ਜਦੋਂ ਬਾਈ ਇਲੈਕਸ਼ਨ ਹੋਈ ਉਦੋਂ ਚੌਧਰੀ ਪਰਿਵਾਰ ਤੁਹਾਡੇ ਨਾਲ ਹਿੱਕ ਠੋਕ ਕੇ ਖੜਾ ਸੀ, ਚੌਧਰੀ ਪਰਿਵਾਰ ਨੂੰ ਟਿਕਟ ਦਿੱਤੀ ਗਈ। ਇਸ ਵਾਰ ਜਿਹੜਾ ਕਿ ਉਹ ਵੀ ਬਦਲ ਚੁੱਕੇ ਨੇ। ਇਹ ਚੌਧਰੀ ਪਰਿਵਾਰ ਦੇ ਨਾਲ ਮੈਂ ਖੜਾ ਸੀ ਇੱਕ ਠੋਕ ਕੇ। ਜਦੋਂ ਉਹਨਾਂ ਨੂੰ ਟਿਕਟ ਮਿਲੀ ਤਾਂ ਉਹਨਾਂ ਨੇ ਮੈਨੂੰ ਕਿਹਾ ਸੀ ਕਿ ਅਸੀਂ ਤੁਹਾਡੇ ਘਰ ਆਉਣਾ ਹੈ ਤੁਹਾਨੂੰ ਕਹਿਣ ਵਾਸਤੇ। ਮੈਂ ਕਿਹਾ ਵੀ ਤੁਹਾਨੂੰ ਆਉਣ ਦੀ ਕੀ ਲੋੜ ਹੈ, ਤੁਹਾਨੂੰ ਪਾਰਟੀ ਨੇ ਟਿਕਟ ਦੇ ਦਿੱਤੀ, ਮੈਂ ਆ ਰਿਹਾ। ਤੇ ਮੈਂ ਇੱਥੇ ਆ ਕੇ ਉਹਨਾਂ ਦੀ ਪੂਰੀ ਮਦਦ ਕੀਤੀ। ਲੇਕਿਨ ਉਹ ਕਿਸੇ ਮੈਨੂੰ ਇਹ ਲੱਗਦਾ ਕਿ ਉਹ ਸਿਰਫ ਇੰਨਾ ਹੀ ਚਾਹੁੰਦੇ ਕਿ ਉਹਨਾਂ ਦੇ ਪਰਿਵਾਰ ਵਿੱਚ ਹੀ ਸਭ ਕੁਝ ਰਹੇ। ਉਹਨਾਂ ਦੇ ਪਰਿਵਾਰ 'ਚ ਇੱਕ MLA ਹੈਗਾ ਤੇ MP ਵੀ ਪਹਿਲਾਂ ਰਿਹਾ ਤੇ ਹੁਣ ਮਾਤਾ ਜੀ ਬਜ਼ੁਰਗ ਵੀ ਹੋ ਗਏ ਹੈ। ਸੋ ਜ਼ਰੂਰੀ ਨਹੀਂ ਸੀ ਕਿ ਉਹਨਾਂ ਨੂੰ ਟਿਕਟ ਮਿਲਦਾ। ਉਹਨਾਂ ਨੂੰ ਇਹ ਰੀਕਨਸਾਈਲ ਕਰਨਾ ਚਾਹੀਦਾ ਸੀ ਤੇ ਅੱਗੇ ਵਧਣਾ ਚਾਹੀਦਾ ਸੀ। ਚੰਨੀ ਸਾਹਿਬ, ਮੌਕੇ ਦੀ ਸਰਕਾਰ ਨੂੰ ਕਿਵੇਂ ਦੇਖਦੇ ਹੋ? ਜਿਹੜੇ ਵੱਡੇ ਵੱਡੇ ਵਾਅਦੇ ਗਰੰਟੀਆਂ ਦੇ ਕੇ ਸਰਕਾਰ ਆਈ, ਉਹ ਗਰੰਟੀਆਂ ਦੇ ਵਿੱਚੋਂ ਕਿੰਨੀਆਂ ਗਰੰਟੀਆਂ ਪੂਰੀਆਂ ਹੋਈਆਂ? ਕਿਉਂਕਿ ਤੁਸੀਂ ਇੱਕ ਚੋਣ ਕੈਂਪੇਨ ਕਰ ਰਹੇ ਹੋ, ਲੋਕਾਂ ਦੇ ਵਿੱਚ ਵਿਚਰਦੇ ਹੋ। ਪਿਛਲੀ 26 ਜਨਵਰੀ ਨੂੰ ਮੈਂ ਦੇਖਿਆ ਸੀ ਕਿ 26 ਜਨਵਰੀ ਦਾ ਤੇ 15 ਅਗਸਤ ਦਾ ਇੱਕ ਐਸਾ ਦਿਨ ਹੁੰਦਾ ਸੰਵਿਧਾਨ ਦਾ ਜਦੋਂ ਮੁੱਖ ਮੰਤਰੀ ਸਟੇਜ ਤੇ ਖੜ ਕੇ ਆਪਣੀਆਂ ਸਰਕਾਰ ਦੀਆਂ ਉਪਲਬਧੀਆਂ ਗਿਣਾਉਂਦਾ। ਪਰ ਮੁੱਖ ਮੰਤਰੀ ਕੋਲ ਕੋਈ ਸਰਕਾਰ ਦੀ ਉਪਲਬਧੀ ਗਿਣਾਉਣ ਨੂੰ ਹੈ ਹੀ ਨਹੀਂ ਸੀ। ਉਹ ਆਪਣੀ ਉਪਲਬਧੀ ਗਿਣਾਉਣ ਲੱਗ ਗਿਆ। ਕਹਿੰਦਾ ਜੀ ਮੇਰੇ ਖੁਸ਼ੀ ਆਉਣ ਵਾਲੀ ਹੈ। ਉਹ ਯਾਰ ਤੂੰ ਸਰਕਾਰ ਦੀ ਗੱਲ ਕਰ। ਥੋੜੇ ਦਿਨਾਂ ਬਾਅਦ ਉਹਦੇ ਬੱਚਾ ਹੋਇਆ ਤਾਂ ਮੈਨੂੰ ਪੱਤਰਕਾਰ ਕਹਿੰਦੇ ਬਈ ਜੀ ਉਹਨਾਂ ਦੇ ਬੱਚਾ ਹੋਇਆ, ਤੁਹਾਡਾ ਕੀ ਕਹਿਣਾ? ਮੈਂ ਕਿਹਾ ਜੀ ਉਹਨਾਂ ਨੇ ਐਲਾਨ ਕੀਤਾ ਸੀ ਕਿ ਬੱਚਾ ਹੋਣਾ ਤੇ ਅੱਜ ਬੱਚਾ ਹੋਇਆ, ਮੈਂ ਉਹਨਾਂ ਨੂੰ ਵਧਾਈ ਦਿੰਦਾ। ਪਰ 2 ਸਾਲ 'ਚ ਪਹਿਲੇ ਹੀ ਐਲਾਨ ਹੈ ਜਿਹੜਾ ਉਹਨਾਂ ਦਾ ਪੂਰਾ ਹੋਇਆ, ਹੋਰ ਤਾਂ ਕੁਝ ਕੀਤਾ ਨਹੀਂ। ਤੁਸੀਂ ਤਾਂ ਮੈਨੂੰ ਦੱਸੋ, ਕਿਸੇ ਪੰਚਾਇਤ ਦੇ ਹੱਥ ਤੇ 5 ਰੁਪਏ ਨਹੀਂ ਰੱਖੇ, ਕਿਸੇ ਕਾਰਪੋਰੇਸ਼ਨ ਨੂੰ ਪੈਸੇ ਨਹੀਂ ਦਿੱਤੇ। ਔਰ ਬਾਹਰ ਕਿਸ ਤਰ੍ਹਾਂ ਕੂੜਾ ਪਿਆ ਜਲੰਧਰ ਦੇ ਵਿੱਚ। ਨਸ਼ਿਆਂ ਦੀ ਇੰਨੀ ਭਰਮਾਰ ਹੋ ਗਈ ਹੈ। ਇਹ ਕਹਿੰਦੇ ਸੀ ਅਸੀਂ ਇਨਕਲਾਬੀ ਹੈ, ਨਸ਼ਾ ਖਤਮ ਕਰ ਦਾਂਗੇ। ਇੱਥੇ ਜਲੰਧਰ ਦੇ ਵਿੱਚ ਸਭ ਤੋਂ ਬੜਾ ਇਸ਼ੂ ਹੀ ਨਸ਼ਿਆਂ ਦਾ ਹੈ। ਮਾਵਾਂ ਭੈਣਾਂ ਬੱਚੇ ਨੌਜਵਾਨ ਮੁੰਡੇ ਮੇਰੇ ਸਾਹਮਣੇ ਖੜੇ ਹੋ ਜਾਂਦੇ ਜੀ ਸਾਡਾ ਨਸ਼ਾ ਖਤਮ ਕਰੋ। ਇਸ ਤਰੀਕੇ ਦੇ ਨਾਲ ਇੱਥੇ ਇਹਨਾਂ ਦੇ ਆਪਣੇ ਲੀਡਰ ਨਸ਼ਾ ਵੇਚ ਬਕਵਾ ਰਹੇ ਹੈ, ਜਿਹਦੇ ਕਰਕੇ ਇੱਥੇ ਅਰਾਜਕਤਾ ਫੈਲੀ ਹੋਈ ਹੈ। ਲੁੱਟਾਂ ਖੋਹਾਂ ਹੋ ਰਹੀਆਂ ਇੱਥੇ, ਦੜਾ ਸੱਟਾ ਚੱਲਦਾ ਇੱਥੇ, ਲਾਟਰੀ ਦਾ ਸਿਸਟਮ ਚੱਲਦਾ। ਜਿੰਨੀਆਂ ਕੁਰੀਤੀਆਂ ਸਮਾਜ ਦੇ ਵਿੱਚ ਹੋ ਸਕਦੀਆਂ ਉਸ ਤੋਂ ਵੀ ਜ਼ਿਆਦਾ ਇੱਥੇ ਜਲੰਧਰ ਦੇ ਵਿੱਚ ਇਹਨਾਂ ਦੇ ਆਪਣੇ ਲੀਡਰਾਂ ਵੱਲੋਂ ਫੈਲਾਈਆਂ ਜਾ ਰਹੀਆਂ, ਜਿਹਦੇ ਨਾਲ ਲੋਕ ਬੜੇ ਤੰਗ ਹੈ। ਤੇ ਇਸ ਕਰਕੇ ਕਿ ਤੁਸੀਂ ਕਹਿੰਦੇ ਹੋ ਕਿ ਆਮ ਆਦਮੀ ਨੇ ਕੀ ਕੀਤਾ, ਇਹਨਾਂ ਨੇ 2 ਸਾਲ ਦੇ ਵਿੱਚ ਨੁਕਸਾਨ ਕੀਤਾ ਪੰਜਾਬ ਦਾ। 80,000 ਕਰੋੜ ਕਰਜ਼ਾ ਲੈ ਲਿਆ, 1 ਰੁਪਈਆ ਥੱਲੇ ਕਿਤੇ ਲੱਗਿਆ ਵਾ ਨਹੀਂ ਲੱਗਦਾ। ਇਸ ਕਰਕੇ ਇਹਨਾਂ ਨੇ ਸਾਡੇ ਪੈਸੇ ਜਹਾਜ਼ਾਂ ਦੇ ਧੂਏ 'ਚ ਰੋਲਤੇ। ਇਹਨਾਂ ਨੇ ਆਮ ਆਦਮੀ ਪਾਰਟੀ ਦੀ ਮਸ਼ਹੂਰੀਆਂ ਕਰਨ ਵਾਸਤੇ ਸਾਡਾ ਪੈਸਾ ਖਤਮ ਕਰਤਾ। ਇਹ ਲੋਕ ਕਿਸੇ ਤਰ੍ਹਾਂ ਵੀ ਪੰਜਾਬ ਦੇ ਪ੍ਰਸ਼ਾਸਕ ਰਾਜੇ ਜਾਂ ਮੁੱਖ ਮੰਤਰੀ ਰਹਿਣ ਦੇ ਕਾਬਿਲ ਨਹੀਂ ਹੈ। ਜਿਹੜੇ ਕਹਿੰਦੇ ਸੀ ਖੜਾਂਗੇ ਨਾ ਤੇਰੇ ਛੱਡ ਕੇ ਮੈਦਾਨ ਭੱਜ ਗਏ, ਤੁਸੀਂ ਵੀ ਪਿਛਲੀ ਇੰਟਰਵਿਊ ਦੇ ਵਿੱਚ ਇੱਕ ਜ਼ਿਕਰ ਕੀਤਾ, ਤਾਂ ਕਿਹੜੇ ਬੰਦੇ ਸੀ ਜਿਹੜੇ ਮੈਦਾਨ ਛੱਡ ਕੇ ਭੱਜ ਗਏ? ਨਹੀਂ, ਉਹ ਤਾਂ ਕਿਸੇ ਨੇ ਇਹਦੇ ਬਾਰੇ ਪੁੱਛਿਆ ਸੀ, ਚੌਧਰੀ ਬਾਰੇ। ਜਾਂ ਸਾਡੇ ਅਸਲ ਦੇ ਵਿੱਚ 2-3 ਲੀਡਰ ਜ਼ਰੂਰ ਗਏ ਹੈ, ਵਰਕਰ ਕੋਈ ਨਹੀਂ ਖੜਾ, ਲੋਕ ਉੱਥੇ ਖੜੇ ਹੈ। ਕਹਿੰਦਾ ਉਹ ਮੌਸਮ ਵਾਂਗੂ ਬਦਲ ਗਏ, ਅਸੀਂ ਰੁੱਖਾਂ ਵਾਂਗੂ ਖੜੇ ਰਹੇ। ਲੋਕ ਉਸੇ ਤਰ੍ਹਾਂ ਖੜੇ ਹੈ ਰੁੱਖਾਂ ਵਾਂਗੂ। ਲੋਕ ਪਾਰਟੀ ਦੀ ਮਦਦ ਕਰ ਰਹੇ ਹੈ। ਕਿਸੇ ਲੋਕਾਂ ਨੇ ਸਾਬਤ ਕਰਤਾ ਕਿ ਅਸੀਂ ਤੁਹਾਨੂੰ ਲੀਡਰ ਬਣਾਉਂਦੇ ਹੋ, ਤੁਸੀਂ ਸਾਨੂੰ ਵੋਟਰ ਨਹੀਂ ਬਣਾਉਂਦੇ। ਤੇ ਲੋਕ ਨੇ ਇਹ ਵੀ ਸਾਬਤ ਕਰਤਾ ਕਿ ਜੇ ਤੁਸੀਂ ਬਦਲੋਗੇ ਤਾਂ ਅਸੀਂ ਨਹੀਂ ਬਦਲਦੇ, ਅਸੀਂ ਆਪਣੀ ਪਾਰਟੀ ਔਰ ਸਮਾਜ ਔਰ ਲੋਕਾਂ ਦੀ ਬਿਹਤਰੀ ਵਾਸਤੇ ਖੜੇ ਹਾਂ। ਜਿਵੇਂ ਪੰਜਾਬ ਦੇ ਮੌਸਮ ਬਦਲ ਰਹੇ ਨੇ, ਉਵੇਂ ਜ਼ਿਕਰੀ ਸਿਆਸਤਦਾਨ ਵੀ ਬਦਲ ਰਹੇ ਨੇ। ਤੁਹਾਡੇ ਅਜ਼ੀਜ਼ ਰਹੇ ਦਲਵੀਰ ਸਿੰਘ ਗੋਲਡੀ, ਉਹ ਵੀ ਆਮ ਆਦਮੀ ਪਾਰਟੀ 'ਚ ਚਲੇ ਗਏ। ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਦੇ ਵੱਲੋਂ ਕੱਲ੍ਹ ਇੱਕ ਕੰਪੇਨ ਕਰੀ ਜਾ ਰਹੀ ਸੀ, ਕਹਿ ਰਹੇ ਸੀ ਕਿ ਦੂਜੀਆਂ ਪਾਰਟੀਆਂ ਨੂੰ ਲੀਡਰ ਹੀ ਨਹੀਂ ਮਿਲ ਰਹੇ, ਉਹ ਸਾਡੇ ਤੋਂ ਮੰਗ ਰਹੇ ਨੇ ਲੀਡਰ। ਭਗਵੰਤ ਮਾਨ ਕਹਿ ਰਿਹਾ ਸੀ ਇਹ, ਕਹਿੰਦੇ ਛੱਜ ਤਾਂ ਬੋਲੇ, ਛਾਨਣੀ ਵੀ ਬੋਲੇ। ਤੁਸੀਂ ਦੱਸੋ, ਇੱਥੇ ਬਾਈ ਇਲੈਕਸ਼ਨ ਆਈ, ਇਹਨਾਂ ਨੂੰ ਬੰਦਾ ਨਹੀਂ ਮਿਲਿਆ, ਇਹਨਾਂ ਨੇ ਕਾਂਗਰਸ 'ਚੋਂ ਰਿੰਕੂ ਲਿਆ। ਉਸ ਤੋਂ ਬਾਅਦ ਹੁਣ ਫੇਰ ਰਿੰਕੂ ਇਹਨਾਂ ਨੂੰ ਛੱਡ ਕੇ ਚਲੇ ਗਿਆ, ਫੇਰ ਬੰਦਾ ਨਹੀਂ ਮਿਲਿਆ, ਇਹਨਾਂ ਨੇ ਅਕਾਲੀਆਂ 'ਚੋਂ ਢੀਨੂ ਲਿਆ। ਆ ਹੁਸ਼ਿਆਰਪੁਰ ਦੇ ਵਿੱਚ ਇਹ ਚੱਬੇਵਾਲ ਨੂੰ ਕਾਂਗਰਸ 'ਚੋਂ ਲਿਆ ਕੇ ਖੜਾ ਕੀਤਾ ਹੈ।
ਫਤਿਹਗੜ੍ਹ ਸਾਹਿਬ ਦੇ ਵਿੱਚ ਕਾਂਗਰਸ ਚੋਂ ਜੀਪੀ ਨੂੰ ਜਾ ਕੇ ਖੜਾ ਕੀਤਾ ਹੈ। ਮੈਂ ਪੁੱਛਣਾ ਚਾਹੁੰਦਾ ਹਾਂ ਕਿ ਬੰਦੇ ਤਾਂ ਤੁਹਾਨੂੰ ਨਹੀਂ ਮਿਲ ਰਹੇ, ਪਰ ਮੈਂ ਇਹ ਵੀ ਪੁੱਛਣਾ ਚਾਹੁੰਦਾ ਕਿ ਜਿਹੜੇ ਇਨਕਲਾਬ ਦੇ ਨਾਅਰੇ ਥੱਲੇ ਨੌਜਵਾਨ ਆਏ ਸੀ ਤੁਹਾਡੇ ਕੋਲ, ਜਿਨ੍ਹਾਂ ਨੇ ਆਪਣੇ ਘਰ ਦਾ ਦਾਅ 'ਤੇ ਲਾਤੇ, ਜਿਨ੍ਹਾਂ ਨੇ ਆਪਣੀ ਸਾਰਾ ਕੁਝ ਦਾਅ 'ਤੇ ਲਾ ਕੇ ਪਾਰਟੀ ਨੂੰ ਇਹ ਸਮਝ ਕੇ ਤਗੜਾ ਕੀਤਾ ਕਿ ਤੁਸੀਂ ਇਨਕਲਾਬੀ ਹੋ, ਉਹਨਾਂ ਨੂੰ ਕਿਉਂ ਨਹੀਂ ਟਿਕਟ? ਕਿਉਂ ਨੌਜਵਾਨਾਂ ਨੂੰ ਤੁਸੀਂ ਬਰਗਲਾ ਕੇ ਪਿੱਛੇ ਤਾਂ ਲਾਇਆ, ਲੇਕਿਨ ਟਿਕਟਾਂ ਨਹੀਂ? ਟਿਕਟਾਂ ਤੁਸੀਂ ਫੇਰ ਬਾਹਰ ਤੋਂ ਲਿਆ ਕੇ ਦਿੰਦੇ ਹੋ। ਤੁਸੀਂ ਪਹਿਲਾਂ ਕਹਿੰਦੇ ਸੀ ਅਸੀਂ ਤਾਂ ਫੜੀ ਵਾਲੇ ਨੂੰ ਵੀ ਐਮਐਲਏ ਮੰਤਰੀ ਬਣਾ ਦਿੰਦੇ, ਹੁਣ ਕਿਉਂ ਨਹੀਂ ਦਿੱਤੀ ਉਹਨਾਂ ਨੂੰ ਟਿਕਟਾਂ ਜਿਹੜੇ ਤੁਹਾਡੇ ਪਿੱਛੇ ਲੱਗੇ ਹੋਏ ਸੀ? ਇਹਨਾਂ ਦੀਆਂ ਇਹ ਕਹਿੰਦੇ ਸੀ ਅਸੀਂ ਕਿਸੇ ਨਾਲ ਅਲਾਇੰਸ ਨਹੀਂ ਕਰਦੇ, ਹੁਣ ਕਾਂਗਰਸ ਨਾਲ ਵੀ ਕੀਤਾ ਹੋਇਆ, ਇਹ ਇੰਡੀਆ ਅਲਾਇੰਸ ਵਿੱਚ ਵੀ ਹੈਗੇ। ਇਹ ਕਹਿੰਦੇ ਸੀ ਅਸੀਂ ਬਾਹਰੋਂ ਬੰਦਾ ਨਹੀਂ ਲਿਆਉਂਦੇ, ਇਹ ਕਹਿੰਦੇ ਸੀ ਅਸੀਂ ਵੀਆਈਪੀ ਕਲਚਰ ਖਤਮ ਕਰ ਦਾਂਗੇ, ਇਹ ਕਹਿੰਦੇ ਜੀ ਅਸੀਂ ਕਰਪਸ਼ਨ ਨਹੀਂ ਕਰਾਂਗੇ। ਇੱਥੇ ਦੁਨੀਆ ਭਰ ਦੀ ਕਰਪਸ਼ਨ ਹੋ ਰਹੀ, ਦੁਨੀਆ ਭਰ ਦੇ ਨਸ਼ੇ ਵਿਕ ਰਹੇ। ਕਿਹੜੀ ਆਈਡੀਓਲੋਜੀ ਪਰ ਭਗਵੰਤ ਮਾਨ ਖੜਾ ਹੈ? ਕਰ ਕਿਆ ਰਿਹਾ ਹੈ? ਮੈਂ ਪਹਿਲਾਂ ਕਿਹਾ ਸੀ ਸ਼ਰਾਬੀ ਨੂੰ ਤਾਂ ਕੋਈ ਨਿਆਣਾ ਨਹੀਂ ਫੜਾਉਂਦਾ, ਆਪਾਂ ਪੰਜਾਬ ਸਾਂਭੀ ਜਾਂਦੇ ਹਾਂ। ਤੇ ਅੱਜ ਪੰਜਾਬ ਦਾ ਇੰਨਾ ਬੜਾ ਨੁਕਸਾਨ ਹੋ ਗਿਆ, ਪਿਛਲੇ 2 ਸਾਲ ਕਾਲੇ ਅੱਖਰਾਂ 'ਚ ਲਿਖਣ ਵਾਲੇ ਸਾਲ ਬਣ ਗਏ ਆ। ਤੇ ਜੇ ਇਹ ਹੋਰ ਥੋੜੀ ਦੇਰ ਰਹਿ ਗਏ ਤਾਂ ਇਹ ਪੰਜਾਬ ਨੂੰ ਬਿਲਕੁਲ ਮਲੀਆ ਮੇਟ ਕਰ ਦੇਣਗੇ। ਮੈਂ ਇਹ ਦੱਸ ਰਿਹਾ ਤੁਹਾਨੂੰ ਕਿ ਆਹ 4 ਤਰੀਕ ਲੰਘਣੀ ਹੈ, 2 ਮਹੀਨੇ ਦੇ ਵਿੱਚ ਵਿੱਚ ਇਹ ਜਿਹੜੀ ਸਰਕਾਰ ਹੈ ਚਲਦੀ ਹੋ ਜਾਣੀ ਹੈ, ਗਿਰ ਜਾਣੀ ਹੈ। ਪੰਜਾਬ ਦੇ ਪੁੱਤਾਂ ਦੇ ਉੱਪਰ ਐਨਐਸਏ ਲੱਗ ਗਈ, ਪੰਜਾਬ ਦੇ ਪੁੱਤਾਂ ਨੂੰ ਡਿਬਰੂਗੜ੍ਹ ਦੇ ਵਿੱਚ ਭੇਜ ਦਿੱਤਾ ਗਿਆ, ਜੇਲ੍ਹਾਂ ਭਰ ਦਿੱਤੀਆਂ ਗਈਆਂ ਲਗਾਤਾਰ। ਮਾਹੌਲ ਫਿਰ ਉਹੀ 84 ਤੋਂ ਲੈ ਕੇ 95 ਤੱਕ ਦਾ ਜੋ ਦੌਰ ਪੰਜਾਬ ਨੇ ਦੇਖਿਆ ਉਹ ਸਾਹਮਣੇ ਹੂਬਹੂ ਖੜਾ ਕਰ ਦਿੱਤਾ। ਇਹ ਉਸ ਮਾਹੌਲ ਦੇ ਵਿੱਚੋਂ ਕਿਵੇਂ ਗੁਜ਼ਰੇ? ਪੰਜਾਬ ਦੇ ਲੋਕ ਸੱਚੀ ਮੁੱਚੀ ਇਹਨਾਂ ਨੂੰ ਸੱਚੇ ਸਮਝ ਕੇ ਗੱਲਾਂ ਵਿੱਚ ਆ ਗਏ। ਇਹਨਾਂ ਨੇ ਲੋਕਾਂ ਨੂੰ ਬੜਾ ਭਾਰੀ ਧੋਖਾ ਦਿੱਤਾ ਹੈ। ਕਿਸਾਨੀ ਨੂੰ ਇਹ ਕਹਿੰਦਾ ਜੀ ਮੈਂ ਕਿਸਾਨ ਦਾ ਪੁੱਤ ਹੈ, ਤੁਸੀਂ ਮੈਨੂੰ ਜਿਤਾਓ। ਜਿੰਨਾ ਕਿਸਾਨੀ ਦਾ ਨੁਕਸਾਨ ਭਗਵੰਤ ਮਾਨ ਨੇ ਕੀਤਾ ਕਦੇ ਕਿਸੇ ਨੇ ਨਹੀਂ ਕੀਤਾ। 12,000 ਮੁਆਵਜ਼ਾ ਹੁੰਦਾ ਸੀ, ਮੈਂ 2-3 ਮਹੀਨੇ ਮੁੱਖ ਮੰਤਰੀ ਰਿਹਾ, 17,000 ਕਰਕੇ 17,000 ਦਾ ਜਿੰਨਾ ਨਰਮਾ ਮਾਲ ਵਿੱਚ ਖਰਾਬ ਹੋਇਆ ਸੀ ਸਭ ਨੂੰ ਮੁਆਵਜ਼ਾ 17,000 ਪਲੱਸ 10% ਉਹਨਾਂ ਦੇ ਚੋਗਿਆਂ ਨੂੰ ਲੇਬਰ ਨੂੰ ਵੀ ਦਿੱਤਾ। ਤੇ ਇਸ ਬੰਦੇ ਨੇ ਕਿਹਾ ਸੀ ਮੈਂ ਮੁਰਗੀਆਂ ਦੇ ਵੀ ਦੇਵਾਂਗਾ, ਆਂਡਿਆਂ ਦੇ ਵੀ ਦੇਵਾਂਗਾ। 5 ਰੁਪਏ ਕਿਸੇ ਦੇ ਹੱਥ ਤੇ ਮੁਆਵਜ਼ਾ ਨਹੀਂ ਰੱਖਿਆ। ਮੁਆਵਜ਼ਾ 17,000 ਤੋਂ ਘਟਾ ਕੇ 6700 ਕਰਤਾ। ਕਿਸਾਨਾਂ ਦੀ ਉਹ ਕਟਾਈ ਕੀਤੀ ਹੈ ਇਹਨੇ। ਹਰਿਆਣੇ 'ਚੋਂ ਆ ਕੇ ਇੱਧਰ ਗੋਲੀਆਂ ਚਲਾਈਆਂ, ਸਾਡੇ ਕਿਸਾਨ ਮਾਰਿਆ ਗਿਆ, ਸਾਡੇ ਉੱਥੇ ਨੌਜਵਾਨ ਔਰ ਕਿਸਾਨ ਫੱਟੜ ਹੋਏ, ਕਿਸੇ ਤੇ ਇਹਨੇ ਕੋਈ ਕਾਰਵਾਈ ਨਹੀਂ ਕੀਤੀ। ਸਿੱਖੀ ਦੇ ਖਿਲਾਫ ਇਹ ਕਹਿੰਦਾ ਸੀ ਮੈਂ ਸਿੱਖ ਹਾਂ। ਇਹਨੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਗ੍ਰੰਥੀ ਦੱਸਿਆ। ਇਹਨੇ ਐਸਜੀਪੀਸੀ ਦਾ ਐਕਟ ਅਮੈਂਡ ਕੀਤਾ ਜਿਹੜਾ ਅੱਜ ਤੱਕ ਨਾ ਕਾਂਗਰਸ ਕਰ ਸਕੀ, ਨਾ ਬੀਜੇਪੀ ਕਰ ਸਕੀ, ਨਾ ਅੰਗਰੇਜ਼ ਕਰ ਸਕੇ। ਔਰ ਇਹ ਸੰਧੀ ਸੀ ਕਿ ਐਸਜੀਪੀਸੀ ਦਾ ਜਿਹੜਾ 1925 ਦਾ ਸਿੱਖ ਐਕਟ ਹੈ ਉਹਨੂੰ ਤੁਸੀਂ ਅਮੈਂਡ ਨਹੀਂ ਕਰ ਸਕਦੇ ਬਿਨਾਂ ਕੌਨਫੀਡੈਂਸ ਲਏ ਵੇ ਐਸਜੀਪੀਸੀ ਨੂੰ ਜਾਂ ਸਿੱਖ ਕੌਮ ਨੂੰ। ਇਸ ਨੇ ਲੋਕਾਂ ਦੇ ਨਾਲ ਗਰਦਾਰੀ ਕੀਤੀ, ਸਿੱਖਾਂ ਦੇ ਨਾਲ। ਸਿੱਖਾਂ ਦੇ ਕਾਨੂੰਨ ਨੂੰ ਇਹਨੇ ਅਮੈਂਡ ਕੀਤਾ। ਅਜਿਹੇ ਬੰਦੇ ਨੂੰ ਕਿਆ ਰਗੜ ਕੇ ਫੋੜੇ ਪਰ ਲਾਣਾ? ਕਿੱਧਰ ਦਾ ਇਹ ਸਿੱਖ ਹੈ, ਕਿੱਧਰ ਦਾ ਇਹ ਕਿਸਾਨ ਹੈ? ਇਹ ਦੁਸ਼ਮਣ ਹੈ ਇਹਨਾਂ ਜਮਾਤਾਂ ਦਾ। ਇਸ ਬੰਦੇ ਦਾ ਕਿਆ ਦੀਨ ਧਨ ਮੈਨੂੰ ਨਹੀਂ ਪਤਾ, ਲੇਕਿਨ ਇਹ ਸਿੱਖ ਨਹੀਂ ਹੈ, ਇਹ ਕਿਸਾਨ ਨਹੀਂ ਹੈ, ਇਹ ਪੰਜਾਬ ਵਿਰੋਧੀ ਬੰਦਾ ਹੈ। ਤੁਸੀਂ ਕਹਿ ਰਹੇ ਹੋ ਕਿ ਸਿੱਖ ਨਹੀਂ, ਕਿਸਾਨ ਨਹੀਂ, ਪਰ ਮੁੱਖ ਮੰਤਰੀ ਸਾਹਿਬ ਤਾਂ ਇਹ ਕਹਿੰਦੇ ਕਿ ਅਸੀਂ ਰਾਤ ਨੂੰ 2-2 ਵਜੇ ਤੱਕ ਮੀਟਿੰਗਾਂ ਕਰਵਾਉਂਦੇ ਰਹੇ ਹਾਂ ਕਿਸਾਨਾਂ ਦੀਆਂ। ਅੱਜ ਤੱਕ ਕਿਹੜਾ ਮੁੱਖ ਮੰਤਰੀ ਜਿਹੜਾ ਰਾਤ ਨੂੰ 2-2 ਵਜੇ ਤੱਕ ਉੱਠਦਾ ਰਿਹਾ? ਹਾਲਾਂਕਿ ਅਸੀਂ ਤੁਹਾਨੂੰ ਦੇਖਦੇ ਰਹੇ ਹਾਂ, ਤੁਸੀਂ ਚੱਲਦੇ ਫਿਰਦੇ ਰਹੇ ਹੋਗੇ। ਉਹ ਕਹਿੰਦਾ ਜੀ ਮੈਂ ਵਕੀਲ ਬਣਿਆ, ਇਹੀ ਕਹਿੰਦਾ ਕਿਸਾਨਾਂ ਦਾ। ਇਹੋ ਜਿਹੇ ਮਾੜੇ ਵਕੀਲ ਤੇ ਕਿਆ ਕਰਾਉਣਾ ਹੈ ਜਿਹੜਾ ਸਾਰੇ ਕੇਸ ਹਾਰ ਜਾਵੇ? ਉਹ ਇਹੋ ਜਿਹੇ ਵਕੀਲ ਨੂੰ ਕਰਨਾ ਚਾਹੀਦਾ। ਅਜਿਹੇ ਮੀਡੀਏਟਰ, ਇਹੋ ਜਿਹੇ ਲੀਡਰ ਤੋਂ ਕਿਆ ਕਰਾਉਣਾ ਜਿਹੜਾ ਆਪਣੇ ਬੰਦਿਆਂ ਪਰ ਤਾਂ ਚਲਵਾਵੇ ਗੋਲੀਆਂ, ਉਹਨਾਂ ਨੂੰ ਕਰੇ ਫੱਟੜ, ਉਹਨਾਂ ਪਰ ਅਥਰੂ ਗੈਸ ਚੱਲੇ ਤੇ ਦੂਜਿਆਂ ਤੇ ਕੋਈ ਕਾਰਵਾਈ ਨਾ ਕਰੇ। ਜਿਹੜਾ ਜਲੰਧਰ ਸੀਟ ਆ, ਇਸ ਨੂੰ ਕਾਫੀ ਹੌਟ ਸੀਟ ਮੰਨਿਆ ਗਿਆ। ਜਦੋਂ ਬਾਈ ਇਲੈਕਸ਼ਨ ਹੋਈ ਉਦੋਂ ਚੌਧਰੀ ਪਰਿਵਾਰ ਤੁਹਾਡੇ ਨਾਲ ਹਿੱਕ ਠੋਕ ਕੇ ਖੜਾ ਸੀ, ਚੌਧਰੀ ਪਰਿਵਾਰ ਨੂੰ ਟਿਕਟ ਦਿੱਤੀ ਗਈ। ਇਸ ਵਾਰ ਜਿਹੜਾ ਕਿ ਉਹ ਵੀ ਬਦਲ ਚੁੱਕੇ ਨੇ। ਇਹ ਚੌਧਰੀ ਪਰਿਵਾਰ ਦੇ ਨਾਲ ਮੈਂ ਖੜਾ ਸੀ ਹਿੱਕ ਠੋਕ ਕੇ ਜਦੋਂ ਉਹਨਾਂ ਨੂੰ ਟਿਕਟ ਮਿਲੀ। ਮੌਕੇ ਦੀ ਸਰਕਾਰ ਨੂੰ ਕਿਵੇਂ ਦੇਖਦੇ ਹੋ? ਜਿਹੜੇ ਵੱਡੇ ਵਾਅਦੇ ਗਰੰਟੀਆਂ ਦੇ ਕੇ ਸਰਕਾਰ ਆਈ, ਉਹ ਗਰੰਟੀਆਂ ਦੇ ਵਿੱਚੋਂ ਕਿੰਨੀਆਂ ਗਰੰਟੀਆਂ ਪੂਰੀਆਂ ਹੋਈਆਂ? ਕਿਉਂਕਿ ਤੁਸੀਂ ਇੱਕ ਚੋਣ ਕੰਪੇਨ ਕਰ ਰਹੇ ਹੋ, ਲੋਕਾਂ ਦੇ ਵਿੱਚ ਵਿਚਰਦੇ ਹੋ। 26 ਜਨਵਰੀ ਦਾ ਤੇ 15 ਅਗਸਤ ਦਾ ਇੱਕ ਐਸਾ ਦਿਨ ਹੁੰਦਾ ਸੰਵਿਧਾਨ ਦਾ ਜਦੋਂ ਮੁੱਖ ਮੰਤਰੀ ਸਟੇਜ ਤੇ ਖੜ ਕੇ ਆਪਣੀਆਂ ਸਰਕਾਰ ਦੀਆਂ ਉਪਲਬਧੀਆਂ ਗਿਣਾਉਂਦਾ ਹੈ। ਪਰ ਮੁੱਖ ਮੰਤਰੀ ਕੋਲ ਕੋਈ ਸਰਕਾਰ ਦੀ ਉਪਲਬਧੀ ਗਿਣਾਉਣ ਨੂੰ ਹੈ ਹੀ ਨਹੀਂ ਸੀ, ਉਹ ਆਪਣੀ ਉਪਲਬਧੀ ਗਿਣਾਉਣ ਲੱਗ ਗਿਆ।
ਕਹਿੰਦਾ ਜੀ ਮੇਰੇ ਖੁਸ਼ੀ ਆਉਣ ਵਾਲੀ ਹੈ। ਉਹ ਯਾਰ ਤੂੰ ਸਰਕਾਰ ਦੀ ਗੱਲ ਕਰ। ਥੋੜੇ ਦਿਨਾਂ ਬਾਅਦ ਉਹਦੇ ਬੱਚਾ ਹੋਇਆ ਤਾਂ ਮੈਨੂੰ ਪੱਤਰਕਾਰ ਕਹਿੰਦੇ ਬਈ ਜੀ ਉਹਨਾਂ ਦੇ ਬੱਚਾ ਹੋਇਆ, ਤੁਹਾਡਾ ਕੀ ਕਹਿਣਾ? ਮੈਂ ਕਿਹਾ ਜੀ ਉਹਨਾਂ ਨੇ ਐਲਾਨ ਕੀਤਾ ਸੀ ਕਿ ਬੱਚਾ ਹੋਣਾ ਹੈ ਤੇ ਅੱਜ ਬੱਚਾ ਹੋਇਆ। ਮੈਂ ਉਹਨਾਂ ਨੂੰ ਵਧਾਈ ਦਿੰਦਾ, ਪਰ 2 ਸਾਲ ਤੋਂ ਪਹਿਲੇ ਹੀ ਐਲਾਨ ਹੈ ਜਿਹੜਾ ਉਹਨਾਂ ਦਾ ਪੂਰਾ ਹੋਇਆ, ਹੋਰ ਤਾਂ ਕੁਝ ਕੀਤਾ ਨਹੀਂ। ਕਿ ਤੁਸੀਂ ਕਹਿੰਦੇ ਹੋ ਕਿ ਆਮ ਆਦਮੀ ਨੇ ਕੀ ਕੀਤਾ? ਇਹਨਾਂ ਨੇ 2 ਸਾਲ ਦੇ ਵਿੱਚ ਨੁਕਸਾਨ ਕੀਤਾ ਪੰਜਾਬ ਦਾ। 80,000 ਕਰੋੜ ਕਰਜ਼ਾ ਲੈ ਲਿਆ, 1 ਰੁਪਈਆ ਥੱਲੇ ਕਿਤੇ ਲੱਗਿਆ ਵਾ ਨਹੀਂ ਲੱਗਦਾ। ਇਸ ਕਰਕੇ ਇਹਨਾਂ ਨੇ ਸਾਡੇ ਪੈਸੇ ਜਹਾਜ਼ਾਂ ਦੇ ਧੂਏ 'ਚ ਰੋਲਤੇ। ਇਹਨਾਂ ਨੇ ਆਮ ਆਦਮੀ ਪਾਰਟੀ ਦੀ ਮਸ਼ਹੂਰੀਆਂ ਕਰਨ ਵਾਸਤੇ ਸਾਡਾ ਪੈਸਾ ਖਤਮ ਕਰਤਾ। ਇਹ ਲੋਕ ਕਿਸੇ ਤਰ੍ਹਾਂ ਵੀ ਪੰਜਾਬ ਦੇ ਪ੍ਰਸ਼ਾਸਕ ਰਾਜੇ ਜਾਂ ਮੁੱਖ ਮੰਤਰੀ ਰਹਿਣ ਦੇ ਕਾਬਿਲ ਨਹੀਂ ਹੈ। ਜਿਹੜੇ ਕਹਿੰਦੇ ਸੀ ਖੜਾਂਗੇ ਨਾ ਤੇਰੇ ਛੱਡ ਕੇ ਮੈਦਾਨ ਭੱਜ ਗਏ, ਤੁਸੀਂ ਵੀ ਪਿਛਲੀ ਇੰਟਰਵਿਊ ਦੇ ਵਿੱਚ ਇੱਕ ਜ਼ਿਕਰ ਕੀਤਾ। ਉਹ ਕਿਹੜੇ ਬੰਦੇ ਸੀ ਜਿਹੜੇ ਮੈਦਾਨ ਛੱਡ ਕੇ ਭੱਜ ਗਏ ਸੀ? ਮੌਸਮ ਵਾਂਗੂ ਬਦਲ ਗਏ, ਅਸੀਂ ਰੁੱਖਾਂ ਵਾਂਗੂ ਖੜੇ ਰਹੇ। ਲੋਕ ਉਸੇ ਤਰ੍ਹਾਂ ਖੜੇ ਆ ਰੁੱਖਾਂ ਵਾਂਗੂ। ਲੋਕ ਪਾਰਟੀ ਦੀ ਮਦਦ ਕਰ ਰਹੇ ਆ। ਜਿਵੇਂ ਪੰਜਾਬ ਦੇ ਮੌਸਮ ਬਦਲ ਰਹੇ ਨੇ, ਉਵੇਂ ਜ਼ਿਕਰੀ ਸਿਆਸਤਦਾਨ ਵੀ ਬਦਲ ਰਹੇ ਨੇ। ਤੁਹਾਡੇ ਅਜ਼ੀਜ਼ ਰਹੇ ਦਲਵੀਰ ਸਿੰਘ ਗੋਲਡੀ, ਉਹ ਵੀ ਆਮ ਆਦਮੀ ਪਾਰਟੀ ਚਲੇ ਗਏ। ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਦੇ ਵੱਲੋਂ ਕੱਲ ਇੱਕ ਕੰਪੇਨ ਕਰੀ ਜਾ ਰਹੀ ਸੀ, ਕਹਿ ਰਹੇ ਸੀ ਕਿ ਦੂਜੀਆਂ ਪਾਰਟੀਆਂ ਨੂੰ ਲੀਡਰ ਹੀ ਨਹੀਂ ਮਿਲ ਰਹੇ, ਉਹ ਸਾਡੇ ਤੋਂ ਮੰਗ ਰਹੇ ਨੇ ਲੀਡਰ। ਕਹਿੰਦੇ ਛੱਜ ਤਾਂ ਬੋਲੇ, ਛਾਨਣੇ ਵੀ ਬੋਲੇ। ਤੁਸੀਂ ਦੱਸੋ, ਇੱਥੇ ਬਾਈ ਇਲੈਕਸ਼ਨ ਆਈ, ਇਹਨਾਂ ਨੂੰ ਬੰਦਾ ਨਹੀਂ ਮਿਲਿਆ, ਇਹਨਾਂ ਨੇ ਕਾਂਗਰਸ ਚੋਂ ਰਿੰਕੂ ਲਿਆ। ਉਸ ਤੋਂ ਬਾਅਦ ਹੁਣ ਫੇਰ ਰਿੰਕੂ ਇਹਨਾਂ ਨੂੰ ਛੱਡ ਕੇ ਚਲੇ ਗਿਆ, ਫੇਰ ਬੰਦਾ ਨਹੀਂ ਮਿਲਿਆ, ਇਹਨਾਂ ਨੇ ਅਕਾਲੀਆਂ ਨੂੰ ਲਿਆ। ਮੈਂ ਪਹਿਲਾਂ ਕਿਹਾ ਸੀ ਸ਼ਰਾਬੀ ਨੂੰ ਤਾਂ ਕੋਈ ਨਿਆਣਾ ਨਹੀਂ ਫੜਾਉਂਦਾ, ਆਪਾਂ ਪੰਜਾਬ ਸਾਂਭੀ ਜਾਂਦੇ ਆ। ਤੇ ਅੱਜ ਪੰਜਾਬ ਦਾ ਇੰਨਾ ਬੜਾ ਨੁਕਸਾਨ ਹੋ ਗਿਆ। ਪਿਛਲੇ 2 ਸਾਲ ਕਾਲੇ ਅੱਖਰਾਂ 'ਚ ਲਿਖਣ ਵਾਲੇ ਸਾਲ ਬਣ ਗਏ ਆ। ਤੇ ਜੇ ਇਹ ਹੋਰ ਥੋੜੀ ਦੇਰ ਰਹਿ ਗਏ ਤਾਂ ਇਹ ਪੰਜਾਬ ਨੂੰ ਬਿਲਕੁਲ ਮਲੀਆ ਮੀਟ ਕਰ ਦੇਣਗੇ। ਇਹਨਾਂ ਨੇ ਲੋਕਾਂ ਨੂੰ ਬੜਾ ਭਾਰੀ ਧੋਖਾ ਦਿੱਤਾ ਹੈ। ਕਿਸਾਨੀ ਨੂੰ ਇਹ ਕਹਿੰਦਾ ਜੀ ਮੈਂ ਕਿਸਾਨ ਦਾ ਪੁੱਤਰ, ਤੁਸੀਂ ਮੈਨੂੰ ਜਿਤਾਓ। ਜਿੰਨਾ ਕਿਸਾਨੀ ਦਾ ਨੁਕਸਾਨ ਭਗਵੰਤ ਮਾਨ ਨੇ ਕੀਤਾ ਕਦੇ ਕਿਸੇ ਨੇ ਨਹੀਂ ਕੀਤਾ। ਤੇ ਇਸ ਬੰਦੇ ਨੇ ਕਿਹਾ ਸੀ ਮੈਂ ਮੁਰਗੀਆਂ ਦੇ ਵੀ ਦੇਵਾਂਗਾ, ਆਂਡਿਆਂ ਦੇ ਵੀ ਦੇਵਾਂਗਾ। 5 ਰੁਪਏ ਕਿਸੇ ਦੇ ਹੱਥ ਦੇ ਮੁਆਵਜ਼ਾ ਨਹੀਂ ਰੱਖਿਆ। ਮੁਆਵਜ਼ਾ 17,000 ਤੋਂ ਘਟਾ ਕੇ 6700 ਕਰਤਾ। ਸਿੱਖੀ ਦੇ ਖਿਲਾਫ ਇਹ ਕਹਿੰਦਾ ਸੀ ਮੈਂ ਸਿੱਖ ਹਾਂ। ਇਹਨੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਗ੍ਰੰਥੀ ਦੱਸਿਆ। ਸਿੱਖਾਂ ਦੇ ਕਾਨੂੰਨ ਨੂੰ ਇਹਨੇ ਅਮੈਂਡ ਕੀਤਾ। ਅਜਿਹੇ ਬੰਦੇ ਨੂੰ ਕਿਆ ਰਗੜ ਕੇ ਫੋੜੇ ਪਰ ਲਾਣਾ? ਕਿੱਧਰ ਦਾ ਇਹ ਸਿੱਖ ਹੈ? ਸਿਰ ਤੇ ਤਾਜ ਵੇਖਣ ਨੂੰ ਜਵਾਨਾ ਰੁਕ ਗਿਆ ਏ, ਫਿਰ ਉਹੀ ਪਰਵਾਜ਼ ਵੇਖਣ ਨੂੰ। ਤਾਂ ਵਾਕਈ ਜਿਹੜਾ ਕਿ ਜਵਾਨਾ ਇੱਕ ਸਮੇਂ ਦੇ ਲਈ ਰੁਕ ਗਿਆ ਸੀ ਕਿ ਸਰਦਾਰ ਚਰਨਜੀਤ ਸਿੰਘ ਚੰਨੀ ਜਿਹੜੇ ਕਿ ਸਾਬਕਾ ਮੁੱਖ ਮੰਤਰੀ ਨੇ, ਫਿਰ ਕਦੋਂ ਲੋਕਾਂ ਦੇ ਵਿੱਚ ਵਿਚਰਨਗੇ, ਕਦੋਂ ਜਿਹੜਾ ਕਿ ਸਾਡੇ ਮੁੱਦਿਆਂ ਦੀ ਗੱਲ ਕਰਨਗੇ। ਤਾਂ ਸਾਡੇ ਨਾਲ ਅੱਜ ਸਾਬਕਾ ਸੀਐਮ ਮੌਜੂਦ ਨੇ। ਚੰਨੀ ਸਾਹਿਬ ਬਹੁਤ ਸਵਾਗਤ ਆ। ਵਾਹਿਗੁਰੂ ਜੀ ਕਾ ਖਾਲਸਾ। ਧੰਨਵਾਦ। ਜਿਵੇਂ ਮੈਂ ਸ਼ੁਰੂਆਤ ਦੇ ਵਿੱਚ ਕਿਹਾ ਕਿ ਕਲੇਜੇ ਤੀਰ ਵੇਖਣ ਨੂੰ, ਸਿਰ ਤੇ ਤਾਜ ਵੇਖਣ ਨੂੰ ਜਵਾਨਾ ਰੁਕ ਗਿਆ ਏ, ਫਿਰ ਉਹੀ ਪਰਵਾਜ਼ ਵੇਖਣ ਨੂੰ। ਵਾਕਈ ਜਵਾਨਾ ਰੁਕ ਗਿਆ ਸੀ ਇੱਕ ਸਮੇਂ ਦੇ ਲਈ। ਪਰਮਾਤਮਾ ਦੀ ਮੌਜ ਹੁੰਦੀ ਹੈ, ਉਹ ਜਿੱਥੇ ਰੱਖਦਾ ਉੱਥੇ ਬੰਦੇ ਨੂੰ ਰਹਿਣਾ ਚਾਹੀਦਾ। ਤਾਂ ਇੱਕ ਵਾਰ ਜ਼ਰੂਰ ਹਾਰ ਦੇ ਕਾਰਨ ਔਰ ਕੰਮ ਨਹੀਂ ਸੀ ਲੋਕਾਂ ਵਾਸਤੇ, ਲੇਕਿਨ ਮੈਂ ਫਿਰ ਵੀ ਲੋਕਾਂ 'ਚ ਵਿਚਰਦਾ ਰਿਹਾ। ਤੇ ਅੱਜ ਫਿਰ ਮੌਕਾ ਲੋਕ ਔਰ ਪਰਮਾਤਮਾ ਵੱਲੋਂ ਦਿੱਤਾ ਜਾ ਰਿਹਾ ਤੇ ਇਲੈਕਸ਼ਨ ਦਾ ਟਿਕਟ ਮਿਲਿਆ। ਜਲੰਧਰ ਵਿੱਚ ਆਇਆ, ਵੱਡਾ ਉਤਸ਼ਾਹ ਜਿਹੜਾ ਹੈ ਲੋਕਾਂ ਦਾ ਦੇਖਣ ਨੂੰ ਮਿਲ ਰਿਹਾ ਇੱਥੇ। ਤੇ ਲੋਕ ਆਪ ਉਮੜ ਕੇ ਮੀਟਿੰਗਾਂ ਕਰਾ ਰਹੇ। ਮੇਰੀ ਇਲੈਕਸ਼ਨ ਲੋਕ ਹੀ ਚਲਾ ਰਹੇ ਆ, ਮੈਂ ਨਹੀਂ ਚਲਾ ਰਿਹਾ। ਤੇ ਵੱਡੇ ਪੱਧਰ ਤੇ ਮੈਨੂੰ ਰੁਝਾਨ ਦਿਖ ਰਿਹਾ। ਚੰਨੀ ਸਾਹਿਬ, ਜਿਹੜਾ ਜਲੰਧਰ ਸੀਟ ਆ ਇਸ ਨੂੰ ਕਾਫੀ ਹੌਟ ਸੀਟ ਮੰਨਿਆ ਗਿਆ। ਜਦੋਂ ਬਾਈ ਇਲੈਕਸ਼ਨ ਹੋਈ ਉਦੋਂ ਚੌਧਰੀ ਪਰਿਵਾਰ ਤੁਹਾਡੇ ਨਾਲ ਹਿੱਕ ਠੋਕ ਕੇ ਖੜਾ ਸੀ। ਚੌਧਰੀ ਪਰਿਵਾਰ ਨੂੰ ਟਿਕਟ ਦਿੱਤੀ ਗਈ। ਇਸ ਵਾਰ ਜਿਹੜਾ ਕਿ ਉਹ ਵੀ ਬਦਲ ਚੁੱਕੇ ਨੇ। ਇਹ ਚੌਧਰੀ ਪਰਿਵਾਰ ਦੇ ਨਾਲ ਮੈਂ ਖੜਾ ਸੀ ਇੱਕ ਠੋਕ ਕੇ। ਜਦੋਂ ਉਹਨਾਂ ਨੂੰ ਟਿਕਟ ਮਿਲੀ ਤਾਂ ਉਹਨਾਂ ਨੇ ਮੈਨੂੰ ਕਿਹਾ ਸੀ ਕਿ ਅਸੀਂ ਤੁਹਾਡੇ ਘਰ ਆਉਣਾ ਹੈ ਤੁਹਾਨੂੰ ਕਹਿਣ ਵਾਸਤੇ। ਮੈਂ ਕਿਹਾ ਵੀ ਤੁਹਾਨੂੰ ਆਉਣ ਦੀ ਕੀ ਲੋੜ ਹੈ, ਤੁਹਾਨੂੰ ਪਾਰਟੀ ਨੇ ਟਿਕਟ ਦੇ ਦਿੱਤੀ, ਮੈਂ ਆ ਰਿਹਾ। ਤੇ ਮੈਂ ਇੱਥੇ ਆ ਕੇ ਉਹਨਾਂ ਦੀ ਪੂਰੀ ਮਦਦ ਕੀਤੀ। ਲੇਕਿਨ ਉਹ ਕਿਸੇ ਮੈਨੂੰ ਇਹ ਲੱਗਦਾ ਕਿ ਉਹ ਸਿਰਫ ਇੰਨਾ ਹੀ ਚਾਹੁੰਦੇ ਕਿ ਉਹਨਾਂ ਦੇ ਪਰਿਵਾਰ ਵਿੱਚ ਹੀ ਸਭ ਕੁਝ ਰਹੇ। ਉਹਨਾਂ ਦੇ ਪਰਿਵਾਰ 'ਚ ਇੱਕ MLA ਹੈਗਾ ਤੇ MP ਵੀ ਪਹਿਲਾਂ ਰਿਹਾ ਤੇ ਹੁਣ ਮਾਤਾ ਜੀ ਬਜ਼ੁਰਗ ਵੀ ਹੋ ਗਏ ਹੈ। ਸੋ ਜ਼ਰੂਰੀ ਨਹੀਂ ਸੀ ਕਿ ਉਹਨਾਂ ਨੂੰ ਟਿਕਟ ਮਿਲਦਾ। ਉਹਨਾਂ ਨੂੰ ਇਹ ਰੀਕਨਸਾਈਲ ਕਰਨਾ ਚਾਹੀਦਾ ਸੀ ਤੇ ਅੱਗੇ ਵਧਣਾ ਚਾਹੀਦਾ ਸੀ। ਚੰਨੀ ਸਾਹਿਬ, ਮੌਕੇ ਦੀ ਸਰਕਾਰ ਨੂੰ ਕਿਵੇਂ ਦੇਖਦੇ ਹੋ? ਜਿਹੜੇ ਵੱਡੇ ਵੱਡੇ ਵਾਅਦੇ ਗਰੰਟੀਆਂ ਦੇ ਕੇ ਸਰਕਾਰ ਆਈ, ਉਹ ਗਰੰਟੀਆਂ ਦੇ ਵਿੱਚੋਂ ਕਿੰਨੀਆਂ ਗਰੰਟੀਆਂ ਪੂਰੀਆਂ ਹੋਈਆਂ? ਕਿਉਂਕਿ ਤੁਸੀਂ ਇੱਕ ਚੋਣ ਕੰਪੇਨ ਕਰ ਰਹੇ ਹੋ, ਲੋਕਾਂ ਦੇ ਵਿੱਚ ਵਿਚਰਦੇ ਹੋ।
ਪਿਛਲੀ 26 ਜਨਵਰੀ ਨੂੰ ਮੈਂ ਦੇਖਿਆ ਸੀ ਕਿ 26 ਜਨਵਰੀ ਦਾ ਤੇ 15 ਅਗਸਤ ਦਾ ਇੱਕ ਐਸਾ ਦਿਨ ਹੁੰਦਾ ਸੰਵਿਧਾਨ ਦਾ ਜੀ ਜਦੋਂ ਮੁੱਖ ਮੰਤਰੀ ਸਟੇਜ ਤੇ ਖੜ ਕੇ ਆਪਣੀਆਂ ਸਰਕਾਰ ਦੀਆਂ ਉਪਲਬਧੀਆਂ ਗਿਣਾਉਂਦਾ ਪਰ ਮੁੱਖ ਮੰਤਰੀ ਕੋਲ ਕੋਈ ਸਰਕਾਰ ਦੀ ਉਪਲਬਧੀ ਗਿਣਾਉਣ ਨੂੰ ਹੈ ਹੀ ਨਹੀਂ ਸੀ। ਉਹ ਆਪਣੀ ਉਪਲਬਧੀ ਗਿਣਾਉਣ ਲੱਗ ਗਿਆ, ਕਹਿੰਦਾ ਜੀ ਮੇਰੇ ਖੁਸ਼ੀ ਆਉਣ ਵਾਲੀ ਹੈ। ਉਹ ਯਾਰ ਤੂੰ ਸਰਕਾਰ ਦੀ ਗੱਲ ਕਰ। ਥੋੜੇ ਦਿਨਾਂ ਬਾਅਦ ਉਹਦੇ ਬੱਚਾ ਹੋਇਆ ਤਾਂ ਮੈਨੂੰ ਪੱਤਰਕਾਰ ਕਹਿੰਦੇ ਬਈ ਜੀ ਉਹਨਾਂ ਦੇ ਬੱਚਾ ਹੋਇਆ, ਤੁਹਾਡਾ ਕੀ ਕਹਿਣਾ? ਮੈਂ ਕਿਹਾ ਜੀ ਉਹਨਾਂ ਨੇ ਐਲਾਨ ਕੀਤਾ ਸੀ ਕਿ ਬੱਚਾ ਹੋਣਾ ਹੈ ਤੇ ਅੱਜ ਬੱਚਾ ਹੋਇਆ, ਮੈਂ ਉਹਨਾਂ ਨੂੰ ਵਧਾਈ ਦਿੰਦਾ, ਪਰ 2 ਸਾਲ 'ਚ ਪਹਿਲੇ ਹੀ ਐਲਾਨ ਹੈ ਜਿਹੜਾ ਉਹਨਾਂ ਦਾ ਪੂਰਾ ਹੋਇਆ, ਹੋਰ ਤਾਂ ਕੁਝ ਕੀਤਾ ਨਹੀਂ। ਤੁਸੀਂ ਤਾਂ ਮੈਨੂੰ ਦੱਸੋ, ਕਿਸੇ ਪੰਚਾਇਤ ਦੇ ਹੱਥ ਤੇ 5 ਰੁਪਏ ਨਹੀਂ ਰੱਖੇ, ਕਿਸੇ ਕਾਰਪੋਰੇਸ਼ਨ ਨੂੰ ਪੈਸੇ ਨਹੀਂ ਦਿੱਤੇ, ਔਰ ਬਾਹਰ ਕਿਸ ਤਰ੍ਹਾਂ ਕੂੜਾ ਪਿਆ ਜਲੰਧਰ ਦੇ ਵਿੱਚ। ਨਸ਼ਿਆਂ ਦੀ ਇੰਨੀ ਭਰਮਾਰ ਹੋ ਗਈ ਹੈ, ਇਹ ਕਹਿੰਦੇ ਸੀ ਅਸੀਂ ਇਨਕਲਾਬੀ ਹੈ, ਨਸ਼ਾ ਖਤਮ ਕਰ ਦਾਂਗੇ। ਇੱਥੇ ਜਲੰਧਰ ਦੇ ਵਿੱਚ ਸਭ ਤੋਂ ਬੜਾ ਇਸ਼ੂ ਹੀ ਨਸ਼ਿਆਂ ਦਾ ਹੈ। ਮਾਵਾਂ ਭੈਣਾਂ ਬੱਚੇ ਨੌਜਵਾਨ ਮੁੰਡੇ ਮੇਰੇ ਸਾਹਮਣੇ ਖੜੇ ਹੋ ਜਾਂਦੇ ਜੀ ਸਾਡਾ ਨਸ਼ਾ ਖਤਮ ਕਰੋ। ਇਸ ਤਰੀਕੇ ਦੇ ਨਾਲ ਇੱਥੇ ਇਹਨਾਂ ਦੇ ਆਪਣੇ ਲੀਡਰ ਨਸ਼ਾ ਬਕਵਾ ਰਹੇ ਹੈ, ਜਿਹਦੇ ਕਰਕੇ ਇੱਥੇ ਅਰਾਜਕਤਾ ਫੈਲੀ ਹੋਈ ਹੈ, ਲੁੱਟਾਂ ਖੋਹਾਂ ਹੋ ਰਹੀਆਂ ਇੱਥੇ, ਦੜਾ ਸੱਟਾ ਚੱਲਦਾ ਇੱਥੇ, ਲਾਟਰੀ ਦਾ ਸਿਸਟਮ ਚੱਲਦਾ। ਜਿੰਨੀਆਂ ਕੁਰੀਤੀਆਂ ਸਮਾਜ ਦੇ ਵਿੱਚ ਹੋ ਸਕਦੀਆਂ ਉਸ ਤੋਂ ਵੀ ਜ਼ਿਆਦਾ ਇੱਥੇ ਜਲੰਧਰ ਦੇ ਵਿੱਚ ਇਹਨਾਂ ਦੇ ਆਪਣੇ ਲੀਡਰਾਂ ਵੱਲੋਂ ਫੈਲਾਈਆਂ ਜਾ ਰਹੀਆਂ, ਜਿਹਦੇ ਨਾਲ ਲੋਕ ਬੜੇ ਤੰਗ ਹੈ। ਤੇ ਇਸ ਕਰਕੇ ਕਿ ਤੁਸੀਂ ਕਹਿੰਦੇ ਹੋ ਕਿ ਆਮ ਆਦਮੀ ਨੇ ਕੀ ਕੀਤਾ, ਇਹਨਾਂ ਨੇ 2 ਸਾਲ ਦੇ ਵਿੱਚ ਨੁਕਸਾਨ ਕੀਤਾ ਪੰਜਾਬ ਦਾ। 80,000 ਕਰੋੜ ਕਰਜ਼ਾ ਲੈ ਲਿਆ, 1 ਰੁਪਈਆ ਥੱਲੇ ਕਿਤੇ ਲੱਗਿਆ ਵਾ ਨਹੀਂ ਲੱਗਦਾ। ਇਸ ਕਰਕੇ ਇਹਨਾਂ ਨੇ ਸਾਡੇ ਪੈਸੇ ਜਹਾਜ਼ਾਂ ਦੇ ਧੂਏ 'ਚ ਰੋਲਤੇ। ਇਹਨਾਂ ਨੇ ਆਮ ਆਦਮੀ ਪਾਰਟੀ ਦੀ ਮਸ਼ਹੂਰੀਆਂ ਕਰਨ ਵਾਸਤੇ ਸਾਡਾ ਪੈਸਾ ਖਤਮ ਕਰਤਾ। ਇਹ ਲੋਕ ਕਿਸੇ ਤਰ੍ਹਾਂ ਵੀ ਪੰਜਾਬ ਦੇ ਪ੍ਰਸ਼ਾਸਕ ਰਾਜੇ ਜਾਂ ਮੁੱਖ ਮੰਤਰੀ ਰਹਿਣ ਦੇ ਕਾਬਿਲ ਨਹੀਂ ਹੈ। ਜਿਹੜੇ ਕਹਿੰਦੇ ਸੀ ਖੜਾਂਗੇ ਨਾ ਤੇਰੇ ਛੱਡ ਕੇ ਮੈਦਾਨ ਭੱਜ ਗਏ, ਤੁਸੀਂ ਵੀ ਪਿਛਲੀ ਇੰਟਰਵਿਊ ਦੇ ਵਿੱਚ ਇੱਕ ਜ਼ਿਕਰ ਕੀਤਾ, ਤਾਂ ਕਿਹੜੇ ਬੰਦੇ ਸੀ ਜਿਹੜੇ ਮੈਦਾਨ ਛੱਡ ਕੇ ਭੱਜ ਗਏ? ਨਹੀਂ, ਉਹ ਤਾਂ ਕਿਸੇ ਨੇ ਇਹਦੇ ਬਾਰੇ ਪੁੱਛਿਆ ਸੀ, ਚੌਧਰੀ ਬਾਰੇ ਜਾਂ ਸਾਡੇ ਅਸਲ ਦੇ ਵਿੱਚ 2-3 ਲੀਡਰ ਜ਼ਰੂਰ ਗਏ ਹੈ, ਵਰਕਰ ਕੋਈ ਨਹੀਂ ਖੜਾ, ਲੋਕ ਉੱਥੇ ਖੜੇ ਹੈ। ਕਹਿੰਦਾ ਉਹ ਮੌਸਮ ਵਾਂਗੂ ਬਦਲ ਗਏ, ਅਸੀਂ ਰੁੱਖਾਂ ਵਾਂਗੂ ਖੜੇ ਰਹੇ। ਲੋਕ ਉਸੇ ਤਰ੍ਹਾਂ ਖੜੇ ਹੈ ਰੁੱਖਾਂ ਵਾਂਗੂ, ਲੋਕ ਪਾਰਟੀ ਦੀ ਮਦਦ ਕਰ ਰਹੇ ਹੈ। ਕਿਸੇ ਲੋਕਾਂ ਨੇ ਸਾਬਤ ਕਰਤਾ ਕਿ ਅਸੀਂ ਤੁਹਾਨੂੰ ਲੀਡਰ ਬਣਾਉਂਦੇ ਹੋ, ਤੁਸੀਂ ਸਾਨੂੰ ਵੋਟਰ ਨਹੀਂ ਬਣਾਉਂਦੇ। ਤੇ ਲੋਕ ਨੇ ਇਹ ਵੀ ਸਾਬਤ ਕਰਤਾ ਕਿ ਜੇ ਤੁਸੀਂ ਬਦਲੋਗੇ ਤਾਂ ਅਸੀਂ ਨਹੀਂ ਬਦਲਦੇ, ਅਸੀਂ ਆਪਣੀ ਪਾਰਟੀ ਔਰ ਸਮਾਜ ਔਰ ਲੋਕਾਂ ਦੀ ਬਿਹਤਰੀ ਵਾਸਤੇ ਖੜੇ ਆ। ਜਿਵੇਂ ਪੰਜਾਬ ਦੇ ਮੌਸਮ ਬਦਲ ਰਹੇ ਨੇ, ਉਵੇਂ ਜ਼ਿਕਰੀ ਸਿਆਸਤਦਾਨ ਵੀ ਬਦਲ ਰਹੇ ਨੇ। ਤੁਹਾਡੇ ਅਜ਼ੀਜ਼ ਰਹੇ ਦਲਵੀਰ ਸਿੰਘ ਗੋਲਡੀ, ਉਹ ਵੀ ਆਮ ਆਦਮੀ ਪਾਰਟੀ ਚਲੇ ਗਏ। ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਦੇ ਵੱਲੋਂ ਕੱਲ ਇੱਕ ਕੰਪੇਨ ਕਰੀ ਜਾ ਰਹੀ ਸੀ, ਕਹਿ ਰਹੇ ਸੀ ਕਿ ਦੂਜੀਆਂ ਪਾਰਟੀਆਂ ਨੂੰ ਲੀਡਰ ਹੀ ਨਹੀਂ ਮਿਲ ਰਹੇ, ਉਹ ਸਾਡੇ ਤੋਂ ਮੰਗ ਰਹੇ ਨੇ ਲੀਡਰ। ਭਗਵੰਤ ਮਾਨ ਕਹਿ ਰਿਹਾ ਸੀ ਇਹ, ਕਹਿੰਦੇ ਛੱਜ ਤਾਂ ਬੋਲੇ, ਛਾਨਣੀ ਵੀ ਬੋਲੇ। ਤੁਸੀਂ ਦੱਸੋ, ਇੱਥੇ ਬਾਈ ਇਲੈਕਸ਼ਨ ਆਈ, ਇਹਨਾਂ ਨੂੰ ਬੰਦਾ ਨਹੀਂ ਮਿਲਿਆ, ਇਹਨਾਂ ਨੇ ਕਾਂਗਰਸ 'ਚੋਂ ਰਿੰਕੂ ਲਿਆ। ਉਸ ਤੋਂ ਬਾਅਦ ਹੁਣ ਫੇਰ ਰਿੰਕੂ ਇਹਨਾਂ ਨੂੰ ਛੱਡ ਕੇ ਚਲੇ ਗਿਆ, ਫੇਰ ਬੰਦਾ ਨਹੀਂ ਮਿਲਿਆ, ਇਹਨਾਂ ਨੇ ਅਕਾਲੀਆਂ 'ਚੋਂ ਢੀਨੂੰ ਲਿਆ। ਆ ਹੁਸ਼ਿਆਰਪੁਰ ਦੇ ਵਿੱਚ ਇਹ ਚੱਬੇਵਾਲ ਨੂੰ ਕਾਂਗਰਸ 'ਚੋਂ ਲਿਆ ਕੇ ਖੜਾ ਕੀਤਾ ਹੈ। ਫਤਿਹਗੜ੍ਹ ਸਾਹਿਬ ਦੇ ਵਿੱਚ ਕਾਂਗਰਸ 'ਚੋਂ ਜੀਪੀ ਨੂੰ ਲਿਜਾ ਕੇ ਖੜਾ ਕੀਤਾ ਹੈ। ਮੈਂ ਪੁੱਛਣਾ ਚਾਹੁੰਦਾ ਹਾਂ ਕਿ ਬੰਦੇ ਤਾਂ ਤੁਹਾਨੂੰ ਨਹੀਂ ਮਿਲ ਰਹੇ, ਪਰ ਮੈਂ ਇਹ ਵੀ ਪੁੱਛਣਾ ਚਾਹੁੰਦਾ ਕਿ ਜਿਹੜੇ ਇਨਕਲਾਬ ਦੇ ਨਾਅਰੇ ਥੱਲੇ ਨੌਜਵਾਨ ਆਏ ਸੀ ਤੁਹਾਡੇ ਕੋਲ, ਜਿਨ੍ਹਾਂ ਨੇ ਆਪਣੇ ਘਰ ਦਾ ਦਾਅ 'ਤੇ ਲਾਤੇ, ਜਿਨ੍ਹਾਂ ਨੇ ਆਪਣੀ ਸਾਰਾ ਕੁਝ ਦਾਅ 'ਤੇ ਲਾ ਕੇ ਪਾਰਟੀ ਨੂੰ ਇਹ ਸਮਝ ਕੇ ਤਗੜਾ ਕੀਤਾ ਕਿ ਤੁਸੀਂ ਇਨਕਲਾਬੀ ਹੋ, ਉਹਨਾਂ ਨੂੰ ਕਿਉਂ ਨਹੀਂ ਟਿਕਟ? ਕਿਉਂ ਨੌਜਵਾਨਾਂ ਨੂੰ ਤੁਸੀਂ ਬਰਗਲਾ ਕੇ ਪਿੱਛੇ ਤਾਂ ਲਾਇਆ, ਲੇਕਿਨ ਟਿਕਟਾਂ ਨਹੀਂ? ਟਿਕਟਾਂ ਤੁਸੀਂ ਫੇਰ ਬਾਹਰ ਤੋਂ ਲਿਆ ਕੇ ਦਿੰਦੇ ਹੋ। ਤੁਸੀਂ ਪਹਿਲਾਂ ਕਹਿੰਦੇ ਸੀ ਅਸੀਂ ਤਾਂ ਫੜੀ ਵਾਲੇ ਨੂੰ ਵੀ MLA ਮੰਤਰੀ ਬਣਾ ਦਿੰਦੇ, ਹੁਣ ਕਿਉਂ ਨਹੀਂ ਦਿੱਤੀ ਉਹਨਾਂ ਨੂੰ ਟਿਕਟਾਂ ਜਿਹੜੇ ਤੁਹਾਡੇ ਪਿੱਛੇ ਲੱਗੇ ਹੋਏ ਸੀ? ਇਹਨਾਂ ਦੀਆਂ ਇਹ ਕਹਿੰਦੇ ਸੀ ਅਸੀਂ ਕਿਸੇ ਨਾਲ ਅਲਾਇੰਸ ਨਹੀਂ ਕਰਦੇ, ਹੁਣ ਕਾਂਗਰਸ ਨਾਲ ਵੀ ਕੀਤਾ ਹੋਇਆ, ਇਹ ਇੰਡੀਆ ਅਲਾਇੰਸ ਵਿੱਚ ਵੀ ਹੈਗੇ। ਇਹ ਕਹਿੰਦੇ ਸੀ ਅਸੀਂ ਬਾਹਰੋਂ ਬੰਦਾ ਨਹੀਂ ਲਿਆਉਂਦੇ, ਇਹ ਕਹਿੰਦੇ ਸੀ ਅਸੀਂ VIP ਕਲਚਰ ਖਤਮ ਕਰ ਦਾਂਗੇ, ਇਹ ਕਹਿੰਦੇ ਜੀ ਅਸੀਂ ਕਰਪਸ਼ਨ ਨਹੀਂ ਕਰਾਂਗੇ। ਇੱਥੇ ਦੁਨੀਆ ਭਰ ਦੀ ਕਰਪਸ਼ਨ ਹੋ ਰਹੀ, ਦੁਨੀਆ ਭਰ ਦੇ ਨਸ਼ੇ ਵਿਕ ਰਹੇ। ਕਿਹੜੀ ਆਈਡੀਓਲੋਜੀ ਪਰ ਭਗਵੰਤ ਮਾਨ ਖੜਾ ਹੈ? ਕਰ ਕਿਆ ਰਿਹਾ ਹੈ? ਮੈਂ ਪਹਿਲਾਂ ਕਿਹਾ ਸੀ ਸ਼ਰਾਬੀ ਨੂੰ ਤਾਂ ਕੋਈ ਨਿਆਣਾ ਨਹੀਂ ਫੜਾਉਂਦਾ, ਆਪਾਂ ਪੰਜਾਬ ਸਾਂਭੀ ਜਾਂਦੇ ਹਾਂ। ਤੇ ਅੱਜ ਪੰਜਾਬ ਦਾ ਇੰਨਾ ਬੜਾ ਨੁਕਸਾਨ ਹੋ ਗਿਆ, ਪਿਛਲੇ 2 ਸਾਲ ਕਾਲੇ ਅੱਖਰਾਂ 'ਚ ਲਿਖਣ ਵਾਲੇ ਸਾਲ ਬਣ ਗਏ ਆ। ਤੇ ਜੇ ਇਹ ਹੋਰ ਥੋੜ੍ਹੀ ਦੇਰ ਰਹਿ ਗਏ ਤਾਂ ਇਹ ਪੰਜਾਬ ਨੂੰ ਬਿਲਕੁਲ ਮੜੀਆ ਮੇਟ ਕਰ ਦੇਣਗੇ। ਮੈਂ ਇਹ ਦੱਸ ਰਿਹਾ ਤੁਹਾਨੂੰ ਕਿ ਆਹ
4 ਤਰੀਕ ਲੰਘਣੀ ਹੈ ਜੀ। 2 ਮਹੀਨੇ ਦੇ ਵਿੱਚ ਇਹ ਜਿਹੜੀ ਸਰਕਾਰ ਹੈ ਚਲਦੀ ਹੋ ਜਾਣੀ ਹੈ, ਗਿਰ ਜਾਣੀ ਹੈ। ਪੰਜਾਬ ਦੇ ਪੁੱਤਾਂ ਦੇ ਉੱਪਰ NSA ਲੱਗ ਗਈ, ਪੰਜਾਬ ਦੇ ਪੁੱਤਾਂ ਨੂੰ ਡਿਬਰੂਗੜ੍ਹ ਦੇ ਵਿੱਚ ਭੇਜ ਦਿੱਤਾ ਗਿਆ, ਜੇਲ੍ਹਾਂ ਭਰ ਦਿੱਤੀਆਂ ਗਈਆਂ ਲਗਾਤਾਰ। ਮਾਹੌਲ ਫਿਰ ਉਹੀ 84 ਤੋਂ ਲੈ ਕੇ 95 ਤੱਕ ਦਾ ਜੋ ਦੌਰ ਪੰਜਾਬ ਨੇ ਦੇਖਿਆ ਉਹ ਸਾਹਮਣੇ ਹੂ ਖੜਾ ਕਰ ਦਿੱਤਾ। ਇਹ ਉਸ ਮਾਹੌਲ ਦੇ ਵਿੱਚੋਂ ਕਿਵੇਂ ਗੁਜ਼ਰੇ? ਪੰਜਾਬ ਦੇ ਲੋਕ ਸੱਚੀ ਮੁੱਚੀ ਇਹਨਾਂ ਨੂੰ ਸੱਚੇ ਸਮਝ ਕੇ ਗੱਲਾਂ ਵਿੱਚ ਆ ਗਏ। ਇਹਨਾਂ ਨੇ ਲੋਕਾਂ ਨੂੰ ਬੜਾ ਭਾਰੀ ਧੋਖਾ ਦਿੱਤਾ ਹੈ। ਕਿਸਾਨੀ ਨੂੰ ਇਹ ਕਹਿੰਦਾ ਜੀ ਮੈਂ ਕਿਸਾਨ ਦਾ ਪੁੱਤ ਹੈ, ਤੁਸੀਂ ਮੈਨੂੰ ਜਿਤਾਓ। ਜਿੰਨਾ ਕਿਸਾਨੀ ਦਾ ਨੁਕਸਾਨ ਭਗਵੰਤ ਮਾਨ ਨੇ ਕੀਤਾ ਕਦੇ ਕਿਸੇ ਨੇ ਨਹੀਂ ਕੀਤਾ। 12,000 ਮੁਆਵਜ਼ਾ ਹੁੰਦਾ ਸੀ, ਮੈਂ 2-3 ਮਹੀਨੇ ਮੁੱਖ ਮੰਤਰੀ ਰਿਹਾ, 17,000 ਕਰਕੇ 17,000 ਦਾ ਜਿੰਨਾ ਨਰਮਾ ਮਾਲ ਵਿੱਚ ਖਰਾਬ ਹੋਇਆ ਸੀ ਸਭ ਨੂੰ ਮੁਆਵਜ਼ਾ 17,000 ਪਲੱਸ 10% ਉਹਨਾਂ ਦੇ ਚੋਗਿਆਂ ਨੂੰ ਲੇਬਰ ਨੂੰ ਵੀ ਦਿੱਤਾ। ਤੇ ਇਸ ਬੰਦੇ ਨੇ ਕਿਹਾ ਸੀ ਮੈਂ ਮੁਰਗੀਆਂ ਦੇ ਵੀ ਦੇਵਾਂਗਾ, ਆਂਡਿਆਂ ਦੇ ਵੀ ਦੇਵਾਂਗਾ। 5 ਰੁਪਏ ਕਿਸੇ ਦੇ ਹੱਥ ਤੇ ਮੁਆਵਜ਼ਾ ਨਹੀਂ ਰੱਖਿਆ। ਮੁਆਵਜ਼ਾ 17,000 ਤੋਂ ਘਟਾ ਕੇ 6700 ਕਰਤਾ। ਕਿਸਾਨਾਂ ਦੀ ਉਹ ਕਟਾਈ ਕੀਤੀ ਹੈ ਇਹਨੇ। ਹਰਿਆਣੇ 'ਚੋਂ ਆ ਕੇ ਇੱਧਰ ਗੋਲੀਆਂ ਚਲਾਈਆਂ, ਸਾਡੇ ਕਿਸਾਨ ਮਾਰਿਆ ਗਿਆ, ਸਾਡੇ ਉੱਥੇ ਨੌਜਵਾਨ ਔਰ ਕਿਸਾਨ ਫੱਟੜ ਹੋਏ, ਕਿਸੇ ਤੇ ਇਹਨੇ ਕੋਈ ਕਾਰਵਾਈ ਨਹੀਂ ਕੀਤੀ। ਸਿੱਖੀ ਦੇ ਖਿਲਾਫ ਇਹ ਕਹਿੰਦਾ ਸੀ ਮੈਂ ਸਿੱਖ ਹਾਂ। ਇਹਨੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਗ੍ਰੰਥੀ ਦੱਸਿਆ। ਇਹਨੇ SGPC ਦਾ ਐਕਟ ਅਮੈਂਡ ਕੀਤਾ ਜਿਹੜਾ ਅੱਜ ਤੱਕ ਨਾ ਕਾਂਗਰਸ ਕਰ ਸਕੀ, ਨਾ BJP ਕਰ ਸਕੀ, ਨਾ ਅੰਗਰੇਜ਼ ਕਰ ਸਕੇ। ਔਰ ਇਹ ਸੰਧੀ ਸੀ ਕਿ SGPC ਦਾ ਜਿਹੜਾ 1925 ਦਾ ਸਿੱਖ ਐਕਟ ਹੈ ਉਹਨੂੰ ਤੁਸੀਂ ਅਮੈਂਡ ਨਹੀਂ ਕਰ ਸਕਦੇ ਬਿਨਾਂ ਕੌਨਫੀਡੈਂਸ ਲਏ ਵੇ SGPC ਨੂੰ ਜਾਂ ਸਿੱਖ ਕੌਮ ਨੂੰ। ਇਸ ਨੇ ਲੋਕਾਂ ਦੇ ਨਾਲ ਗਰਦਾਰੀ ਕੀਤੀ, ਸਿੱਖਾਂ ਦੇ ਨਾਲ। ਸਿੱਖਾਂ ਦੇ ਕਾਨੂੰਨ ਨੂੰ ਇਹਨੇ ਅਮੈਂਡ ਕੀਤਾ। ਅਜਿਹੇ ਬੰਦੇ ਨੂੰ ਕਿਆ ਰਗੜ ਕੇ ਫੋੜੇ ਪਰ ਲਾਣਾ? ਕਿੱਧਰ ਦਾ ਇਹ ਸਿੱਖ ਹੈ, ਕਿੱਧਰ ਦਾ ਇਹ ਕਿਸਾਨ ਹੈ? ਇਹ ਦੁਸ਼ਮਣ ਹੈ ਇਹਨਾਂ ਜਮਾਤਾਂ ਦਾ। ਇਸ ਬੰਦੇ ਦਾ ਕਿਆ ਦੀਨ ਧਨ ਮੈਨੂੰ ਨਹੀਂ ਪਤਾ, ਲੇਕਿਨ ਇਹ ਸਿੱਖ ਨਹੀਂ ਹੈ, ਇਹ ਕਿਸਾਨ ਨਹੀਂ ਹੈ, ਇਹ ਪੰਜਾਬ ਵਿਰੋਧੀ ਬੰਦਾ ਹੈ। ਤੁਸੀਂ ਕਹਿ ਰਹੇ ਹੋ ਕਿ ਸਿੱਖ ਨਹੀਂ, ਕਿਸਾਨ ਨਹੀਂ, ਪਰ ਮੁੱਖ ਮੰਤਰੀ ਸਾਹਿਬ ਤਾਂ ਇਹ ਕਹਿੰਦੇ ਕਿ ਅਸੀਂ ਰਾਤ ਨੂੰ 2-2 ਵਜੇ ਤੱਕ ਮੀਟਿੰਗਾਂ ਕਰਵਾਉਂਦੇ ਰਹੇ ਹਾਂ ਕਿਸਾਨਾਂ ਦੀਆਂ। ਅੱਜ ਤੱਕ ਕਿਹੜਾ ਮੁੱਖ ਮੰਤਰੀ ਜਿਹੜਾ ਰਾਤ ਨੂੰ 2-2 ਵਜੇ ਤੱਕ ਉੱਠਦਾ ਰਿਹਾ? ਹਾਲਾਂਕਿ ਅਸੀਂ ਤੁਹਾਨੂੰ ਦੇਖਦੇ ਰਹੇ ਹਾਂ, ਤੁਸੀਂ ਚੱਲਦੇ ਫਿਰਦੇ ਰਹੇ ਹੋਗੇ। ਉਹ ਕਹਿੰਦਾ ਜੀ ਮੈਂ ਵਕੀਲ ਬਣਿਆ, ਇਹੀ ਕਹਿੰਦਾ ਕਿਸਾਨਾਂ ਦਾ। ਇਹੋ ਜਿਹੇ ਮਾੜੇ ਵਕੀਲ ਤੇ ਕਿਆ ਕਰਾਉਣਾ ਹੈ ਜਿਹੜਾ ਸਾਰੇ ਕੇਸ ਹਾਰ ਜਾਵੇ? ਉਹ ਇਹੋ ਜਿਹੇ ਵਕੀਲ ਨੂੰ ਕਰਨਾ ਚਾਹੀਦਾ। ਅਜਿਹੇ ਮੀਡੀਏਟਰ, ਇਹੋ ਜਿਹੇ ਲੀਡਰ ਤੋਂ ਕਿਆ ਕਰਾਉਣਾ ਜਿਹੜਾ ਆਪਣੇ ਬੰਦਿਆਂ ਪਰ ਤਾਂ ਚਲਵਾਵੇ ਗੋਲੀਆਂ, ਉਹਨਾਂ ਨੂੰ ਕਰੇ ਫੱਟੜ, ਉਹਨਾਂ ਪਰ ਅਥਰੂ ਗੈਸ ਚੱਲੇ ਤੇ ਦੂਜਿਆਂ ਤੇ ਕੋਈ ਕਾਰਵਾਈ ਨਾ ਬਾਈ ਨਾ ਕਰੇ। ਜਿਹੜਾ ਜਲੰਧਰ ਸੀਟ ਆ ਇਸ ਨੂੰ ਕਾਫੀ ਹੌਟ ਸੀਟ ਮੰਨਿਆ ਗਿਆ। ਜਦੋਂ ਬਾਈ ਇਲੈਕਸ਼ਨ ਹੋਈ ਉਦੋਂ ਚੌਧਰੀ ਪਰਿਵਾਰ ਤੁਹਾਡੇ ਨਾਲ ਹਿੱਕ ਠੋਕ ਕੇ ਖੜਾ ਸੀ। ਚੌਧਰੀ ਪਰਿਵਾਰ ਨੂੰ ਟਿਕਟ ਦਿੱਤੀ ਗਈ। ਇਸ ਵਾਰ ਜਿਹੜਾ ਕਿ ਉਹ ਵੀ ਬਦਲ ਚੁੱਕੇ ਨੇ। ਇਹ ਚੌਧਰੀ ਪਰਿਵਾਰ ਦੇ ਨਾਲ ਮੈਂ ਖੜਾ ਸੀ ਹਿੱਕ ਠੋਕ ਕੇ ਜਦੋਂ ਉਹਨਾਂ ਨੂੰ ਟਿਕਟ ਮਿਲੀ। ਮੌਕੇ ਦੀ ਸਰਕਾਰ ਨੂੰ ਕਿਵੇਂ ਦੇਖਦੇ ਹੋ? ਜਿਹੜੇ ਵੱਡੇ ਵਾਅਦੇ ਗਰੰਟੀਆਂ ਦੇ ਕੇ ਸਰਕਾਰ ਆਈ, ਉਹ ਗਰੰਟੀਆਂ ਦੇ ਵਿੱਚੋਂ ਕਿੰਨੀਆਂ ਗਰੰਟੀਆਂ ਪੂਰੀਆਂ ਹੋਈਆਂ? ਕਿਉਂਕਿ ਤੁਸੀਂ ਇੱਕ ਚੋਣ ਕੰਪੇਨ ਕਰ ਰਹੇ ਹੋ, ਲੋਕਾਂ ਦੇ ਵਿੱਚ ਵਿਚਰਦੇ ਹੋ। 26 ਜਨਵਰੀ ਦਾ ਤੇ 15 ਅਗਸਤ ਦਾ ਇੱਕ ਐਸਾ ਦਿਨ ਹੁੰਦਾ ਸੰਵਿਧਾਨ ਦਾ ਜਦੋਂ ਮੁੱਖ ਮੰਤਰੀ ਸਟੇਜ ਤੇ ਖੜ ਕੇ ਆਪਣੀਆਂ ਸਰਕਾਰ ਦੀਆਂ ਉਪਲਬਧੀਆਂ ਗਿਣਾਉਂਦਾ ਹੈ। ਪਰ ਮੁੱਖ ਮੰਤਰੀ ਕੋਲ ਕੋਈ ਸਰਕਾਰ ਦੀ ਉਪਲਬਧੀ ਗਿਣਾਉਣ ਨੂੰ ਹੈ ਹੀ ਨਹੀਂ ਸੀ। ਉਹ ਆਪਣੀ ਉਪਲਬਧੀ ਗਿਣਾਉਣ ਲੱਗ ਗਿਆ। ਕਹਿੰਦਾ ਜੀ ਮੇਰੇ ਖੁਸ਼ੀ ਆਉਣ ਵਾਲੀ ਹੈ। ਉਹ ਯਾਰ ਤੂੰ ਸਰਕਾਰ ਦੀ ਗੱਲ ਕਰ। ਥੋੜੇ ਦਿਨਾਂ ਬਾਅਦ ਉਹਦੇ ਬੱਚਾ ਹੋਇਆ ਤਾਂ ਮੈਨੂੰ ਪੱਤਰਕਾਰ ਕਹਿੰਦੇ ਬਈ ਜੀ ਉਹਨਾਂ ਦੇ ਬੱਚਾ ਹੋਇਆ, ਤੁਹਾਡਾ ਕਿਆ ਕਹਿਣਾ? ਮੈਂ ਕਿਹਾ ਜੀ ਉਹਨਾਂ ਨੇ ਐਲਾਨ ਕੀਤਾ ਸੀ ਕਿ ਬੱਚਾ ਹੋਣਾ ਹੈ ਤੇ ਅੱਜ ਬੱਚਾ ਹੋਇਆ। ਮੈਂ ਉਹਨਾਂ ਨੂੰ ਵਧਾਈ ਦਿੰਦਾ, ਪਰ 2 ਸਾਲ ਤੋਂ ਪਹਿਲੇ ਹੀ ਐਲਾਨ ਹੈ ਜਿਹੜਾ ਉਹਨਾਂ ਦਾ ਪੂਰਾ ਹੋਇਆ, ਹੋਰ ਤਾਂ ਕੁਝ ਕੀਤਾ ਨਹੀਂ। ਤੁਸੀਂ ਕਹਿੰਦੇ ਹੋ ਕਿ ਆਮ ਆਦਮੀ ਨੇ ਕੀ ਕੀਤਾ? ਇਹਨਾਂ ਨੇ 2 ਸਾਲ ਦੇ ਵਿੱਚ ਨੁਕਸਾਨ ਕੀਤਾ ਪੰਜਾਬ ਦਾ। 80,000 ਕਰੋੜ ਕਰਜ਼ਾ ਲੈ ਲਿਆ, 1 ਰੁਪਈਆ ਥੱਲੇ ਕਿਤੇ ਲੱਗਿਆ ਵਾ ਨਹੀਂ ਲੱਗਦਾ। ਇਸ ਕਰਕੇ ਇਹਨਾਂ ਨੇ ਸਾਡੇ ਪੈਸੇ ਜਹਾਜ਼ਾਂ ਦੇ ਧੂਏ 'ਚ ਰੋਲ ਕੇ ਇਹਨਾਂ ਨੇ ਆਮ ਆਦਮੀ ਪਾਰਟੀ ਦੀ ਮਸ਼ਹੂਰੀਆਂ ਕਰਨ ਵਾਸਤੇ ਸਾਡਾ ਪੈਸਾ ਖਤਮ ਕਰਤਾ। ਇਹ ਲੋਕ ਕਿਸੇ ਤਰ੍ਹਾਂ ਵੀ ਪੰਜਾਬ ਦੇ ਪ੍ਰਸ਼ਾਸਕ ਰਾਜੇ ਜਾਂ ਮੁੱਖ ਮੰਤਰੀ ਰਹਿਣ ਦੇ ਕਾਬਿਲ ਨਹੀਂ ਹੈ। ਜਿਹੜੇ ਕਹਿੰਦੇ ਸੀ ਖੜਾਂਗੇ ਨਾ ਤੇਰੇ ਛੱਡ ਕੇ ਮੈਦਾਨ ਭੱਜ ਗਏ, ਤੁਸੀਂ ਵੀ ਪਿਛਲੀ ਇੰਟਰਵਿਊ ਦੇ ਵਿੱਚ ਇੱਕ ਜ਼ਿਕਰ ਕੀਤਾ। ਉਹ ਕਿਹੜੇ ਬੰਦੇ ਸੀ ਜਿਹੜੇ ਮੈਦਾਨ ਛੱਡ ਕੇ ਭੱਜ ਗਏ? ਮੌਸਮ ਵਾਂਗੂ ਬਦਲ ਗਏ, ਅਸੀਂ ਰੁੱਖਾਂ ਵਾਂਗੂ ਖੜੇ ਰਹੇ। ਲੋਕ ਉਸੇ ਤਰ੍ਹਾਂ ਖੜੇ ਆ ਰੁੱਖਾਂ ਵਾਂਗੂ। ਲੋਕ ਪਾਰਟੀ ਦੀ ਮਦਦ ਕਰ ਰਹੇ
ਜਿਵੇਂ ਪੰਜਾਬ ਦੇ ਮੌਸਮ ਬਦਲ ਰਹੇ ਨੇ ਉਵੇਂ ਜ਼ਿਕਰੀ ਸਿਆਸਤਦਾਨ ਵੀ ਬਦਲ ਰਹੇ ਨੇ। ਤੁਹਾਡੇ ਅਜ਼ੀਜ਼ ਰਹੇ ਦਲਵੀਰ ਸਿੰਘ ਗੋਲਡੀ, ਉਹ ਵੀ ਆਮ ਆਦਮੀ ਪਾਰਟੀ ਚਲੇ ਗਏ। ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਦੇ ਵੱਲੋਂ ਕੱਲ ਇੱਕ ਕੰਪੇਨ ਕਰੀ ਜਾ ਰਹੀ ਸੀ, ਕਹਿ ਰਹੇ ਸੀ ਕਿ ਦੂਜੀਆਂ ਪਾਰਟੀਆਂ ਨੂੰ ਲੀਡਰ ਹੀ ਨਹੀਂ ਮਿਲ ਰਹੇ, ਉਹ ਸਾਡੇ ਤੋਂ ਮੰਗ ਰਹੇ ਨੇ ਲੀਡਰ। ਕਹਿੰਦੇ ਛੱਜ ਤਾਂ ਬੋਲੇ, ਛਾਨਣੇ ਵੀ ਬੋਲੇ। ਤੁਸੀਂ ਦੱਸੋ, ਇੱਥੇ ਬਾਈ ਇਲੈਕਸ਼ਨ ਆਈ, ਇਹਨਾਂ ਨੂੰ ਬੰਦਾ ਨਹੀਂ ਮਿਲਿਆ, ਇਹਨਾਂ ਨੇ ਕਾਂਗਰਸ ਚੋਂ ਰਿੰਕੂ ਲਿਆ। ਉਸ ਤੋਂ ਬਾਅਦ ਹੁਣ ਫੇਰ ਰਿੰਕੂ ਇਹਨਾਂ ਨੂੰ ਛੱਡ ਕੇ ਚਲੇ ਗਿਆ, ਫੇਰ ਬੰਦਾ ਨਹੀਂ ਮਿਲਿਆ, ਇਹਨਾਂ ਨੇ ਅਕਾਲੀਆਂ ਤੋਂ ਰਿੰਕੂ ਲਿਆ। ਮੈਂ ਪਹਿਲਾਂ ਕਿਹਾ ਸੀ ਸ਼ਰਾਬੀ ਨੂੰ ਤਾਂ ਕੋਈ ਨਿਆਣਾ ਨਹੀਂ ਫੜਾਉਂਦਾ, ਆਪਾਂ ਪੰਜਾਬ ਸਾਂਭੀ ਜਾਂਦੇ ਆ। ਤੇ ਅੱਜ ਪੰਜਾਬ ਦਾ ਇੰਨਾ ਬੜਾ ਨੁਕਸਾਨ ਹੋ ਗਿਆ, ਪਿਛਲੇ 2 ਸਾਲ ਕਾਲੇ ਅੱਖਰਾਂ 'ਚ ਲਿਖਣ ਵਾਲੇ ਸਾਲ ਬਣ ਗਏ ਆ। ਤੇ ਜੇ ਇਹ ਹੋਰ ਥੋੜੀ ਦੇਰ ਰਹਿ ਗਏ ਤਾਂ ਇਹ ਪੰਜਾਬ ਨੂੰ ਬਿਲਕੁਲ ਮਲੀਆ ਮੀਟ ਕਰ ਦੇਣਗੇ। ਇਹਨਾਂ ਨੇ ਲੋਕਾਂ ਨੂੰ ਬੜਾ ਭਾਰੀ ਧੋਖਾ ਦਿੱਤਾ ਹੈ। ਕਿਸਾਨੀ ਨੂੰ ਇਹ ਕਹਿੰਦਾ ਜੀ ਮੈਂ ਕਿਸਾਨ ਦਾ ਪੁੱਤ ਹਾਂ, ਤੁਸੀਂ ਮੈਨੂੰ ਜਿਤਾਓ। ਜਿੰਨਾ ਕਿਸਾਨੀ ਦਾ ਨੁਕਸਾਨ ਭਗਵੰਤ ਮਾਨ ਨੇ ਕੀਤਾ ਕਦੇ ਕਿਸੇ ਨੇ ਨਹੀਂ ਕੀਤਾ। ਤੇ ਇਸ ਬੰਦੇ ਨੇ ਕਿਹਾ ਸੀ ਮੈਂ ਮੁਰਗੀਆਂ ਦੇ ਵੀ ਦੇਵਾਂਗਾ, ਆਂਡਿਆਂ ਦੇ ਵੀ ਦੇਵਾਂਗਾ। 5 ਰੁਪਏ ਕਿਸੇ ਦੇ ਹੱਥ ਦੇ ਮੁਆਵਜ਼ਾ ਨਹੀਂ ਰੱਖਿਆ। ਮੁਆਵਜ਼ਾ 17,000 ਤੋਂ ਘਟਾ ਕੇ 6700 ਕਰਤਾ। ਸਿੱਖੀ ਦੇ ਖਿਲਾਫ ਇਹ ਕਹਿੰਦਾ ਸੀ ਮੈਂ ਸਿੱਖ ਹਾਂ। ਇਹਨੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਗ੍ਰੰਥੀ ਦੱਸਿਆ। ਸਿੱਖਾਂ ਦੇ ਕਾਨੂੰਨ ਨੂੰ ਇਹਨੇ ਅਮੈਂਡ ਕੀਤਾ। ਅਜਿਹੇ ਬੰਦੇ ਨੂੰ ਕਿਆ ਰਗੜ ਕੇ ਫੋੜੇ ਪਰ ਲਾਣਾ, ਕਿੱਧਰ ਦਾ ਇਹ ਸਿੱਖ ਹੈ? ਸਿਰ ਤੇ ਤਾਜ ਵੇਖਣ ਨੂੰ ਜਵਾਨਾ ਰੁਕ ਗਿਆ ਏ, ਫਿਰ ਉਹੀ ਪਰਵਾਜ਼ ਵੇਖਣ ਨੂੰ। ਤਾਂ ਵਾਕਈ ਜਿਹੜਾ ਕਿ ਜਵਾਨਾ ਇੱਕ ਸਮੇਂ ਦੇ ਲਈ ਰੁਕ ਗਿਆ ਸੀ ਕਿ ਸਰਦਾਰ ਚਰਨਜੀਤ ਸਿੰਘ ਚੰਨੀ ਜਿਹੜੇ ਕਿ ਸਾਬਕਾ ਮੁੱਖ ਮੰਤਰੀ ਨੇ, ਫਿਰ ਕਦੋਂ ਲੋਕਾਂ ਦੇ ਵਿੱਚ ਵਿਚਰਨਗੇ, ਕਦੋਂ ਜਿਹੜਾ ਕਿ ਸਾਡੇ ਮੁੱਦਿਆਂ ਦੀ ਗੱਲ ਕਰਨਗੇ। ਤਾਂ ਸਾਡੇ ਨਾਲ ਅੱਜ ਸਾਬਕਾ ਸੀਐਮ ਮੌਜੂਦ ਨੇ। ਚੰਨੀ ਸਾਹਿਬ ਬਹੁਤ ਸਵਾਗਤ ਆ। ਵਾਹਿਗੁਰੂ ਜੀ ਕਾ ਖਾਲਸਾ। ਧੰਨਵਾਦ। ਜਿਵੇਂ ਮੈਂ ਸ਼ੁਰੂਆਤ ਦੇ ਵਿੱਚ ਕਿਹਾ ਕਿ ਕਲੇਜੇ ਤੀਰ ਵੇਖਣ ਨੂੰ, ਸਿਰ ਤੇ ਤਾਜ ਵੇਖਣ ਨੂੰ ਜਵਾਨਾ ਰੁਕ ਗਿਆ ਏ, ਫਿਰ ਉਹੀ ਪਰਵਾਜ਼ ਵੇਖਣ ਨੂੰ। ਵਾਕਈ ਜਵਾਨਾ ਰੁਕ ਗਿਆ ਸੀ ਇੱਕ ਸਮੇਂ ਦੇ ਲਈ। ਪਰਮਾਤਮਾ ਦੀ ਮੌਜ ਹੁੰਦੀ ਹੈ, ਉਹ ਜਿੱਥੇ ਰੱਖਦਾ ਉੱਥੇ ਬੰਦੇ ਨੂੰ ਰਹਿਣਾ ਚਾਹੀਦਾ। ਤਾਂ ਇੱਕ ਵਾਰ ਜ਼ਰੂਰ ਹਾਰ ਦੇ ਕਾਰਨ ਔਰ ਕੰਮ ਨਹੀਂ ਸੀ ਲੋਕਾਂ ਵਾਸਤੇ, ਲੇਕਿਨ ਮੈਂ ਫਿਰ ਵੀ ਲੋਕਾਂ 'ਚ ਵਿਚਰਦਾ ਰਿਹਾ। ਤੇ ਅੱਜ ਫਿਰ ਮੌਕਾ ਲੋਕ ਔਰ ਪਰਮਾਤਮਾ ਵੱਲੋਂ ਦਿੱਤਾ ਜਾ ਰਿਹਾ। ਤੇ ਇਲੈਕਸ਼ਨ ਦਾ ਟਿਕਟ ਮਿਲਿਆ, ਜਲੰਧਰ ਵਿੱਚ ਆਇਆ। ਵੱਡਾ ਉਤਸ਼ਾਹ ਜਿਹੜਾ ਹੈ ਲੋਕਾਂ ਦਾ ਦੇਖਣ ਨੂੰ ਮਿਲ ਰਿਹਾ ਇੱਥੇ। ਤੇ ਲੋਕ ਆਪ ਉਮੜ ਕੇ ਮੀਟਿੰਗਾਂ ਕਰਾ ਰਹੇ। ਮੇਰੀ ਇਲੈਕਸ਼ਨ ਲੋਕ ਹੀ ਚਲਾ ਰਹੇ ਆ, ਮੈਂ ਨਹੀਂ ਚਲਾ ਰਿਹਾ। ਤੇ ਵੱਡੇ ਪੱਧਰ ਤੇ ਮੈਨੂੰ ਰੁਝਾਨ ਦਿਖ ਰਿਹਾ। ਚੰਨੀ ਸਾਹਿਬ, ਜਿਹੜਾ ਜਲੰਧਰ ਸੀਟ ਆ, ਇਸ ਨੂੰ ਕਾਫੀ ਹੌਟ ਸੀਟ ਮੰਨਿਆ ਗਿਆ। ਜਦੋਂ ਬਾਈ ਇਲੈਕਸ਼ਨ ਹੋਈ ਉਦੋਂ ਚੌਧਰੀ ਪਰਿਵਾਰ ਤੁਹਾਡੇ ਨਾਲ ਹਿੱਕ ਠੋਕ ਕੇ ਖੜਾ ਸੀ। ਚੌਧਰੀ ਪਰਿਵਾਰ ਨੂੰ ਟਿਕਟ ਦਿੱਤੀ ਗਈ। ਇਸ ਵਾਰ ਜਿਹੜਾ ਕਿ ਉਹ ਵੀ ਬਦਲ ਚੁੱਕੇ ਨੇ। ਇਹ ਚੌਧਰੀ ਪਰਿਵਾਰ ਦੇ ਨਾਲ ਮੈਂ ਖੜਾ ਸੀ ਇੱਕ ਠੋਕ ਕੇ। ਜਦੋਂ ਉਹਨਾਂ ਨੂੰ ਟਿਕਟ ਮਿਲੀ ਤਾਂ ਉਹਨਾਂ ਨੇ ਮੈਨੂੰ ਕਿਹਾ ਸੀ ਕਿ ਅਸੀਂ ਤੁਹਾਡੇ ਘਰ ਆਉਣਾ ਹੈ ਤੁਹਾਨੂੰ ਕਹਿਣ ਵਾਸਤੇ। ਮੈਂ ਕਿਹਾ ਵੀ ਤੁਹਾਨੂੰ ਆਉਣ ਦੀ ਕੀ ਲੋੜ ਹੈ, ਤੁਹਾਨੂੰ ਪਾਰਟੀ ਨੇ ਟਿਕਟ ਦੇ ਦਿੱਤੀ, ਮੈਂ ਆ ਰਿਹਾ। ਤੇ ਮੈਂ ਇੱਥੇ ਆ ਕੇ ਉਹਨਾਂ ਦੀ ਪੂਰੀ ਮਦਦ ਕੀਤੀ। ਲੇਕਿਨ ਉਹ ਕਿਸੇ ਮੈਨੂੰ ਇਹ ਲੱਗਦਾ ਕਿ ਉਹ ਸਿਰਫ ਇੰਨਾ ਹੀ ਚਾਹੁੰਦੇ ਕਿ ਉਹਨਾਂ ਦੇ ਪਰਿਵਾਰ ਵਿੱਚ ਹੀ ਸਭ ਕੁਝ ਰਹੇ। ਉਹਨਾਂ ਦੇ ਪਰਿਵਾਰ 'ਚ ਇੱਕ MLA ਹੈਗਾ ਤੇ MP ਵੀ ਪਹਿਲਾਂ ਰਿਹਾ ਤੇ ਹੁਣ ਮਾਤਾ ਜੀ ਬਜ਼ੁਰਗ ਵੀ ਹੋ ਗਏ ਆ। ਸੋ ਜ਼ਰੂਰੀ ਨਹੀਂ ਸੀ ਕਿ ਉਹਨਾਂ ਨੂੰ ਟਿਕਟ ਮਿਲਦਾ। ਉਹਨਾਂ ਨੂੰ ਇਹ ਰੀਕਨਸਾਈਲ ਕਰਨਾ ਚਾਹੀਦਾ ਸੀ ਤੇ ਅੱਗੇ ਵਧਣਾ ਚਾਹੀਦਾ ਸੀ। ਚੰਨੀ ਸਾਹਿਬ, ਮੌਕੇ ਦੀ ਸਰਕਾਰ ਨੂੰ ਕਿਵੇਂ ਦੇਖਦੇ ਹੋ? ਜਿਹੜੇ ਵੱਡੇ ਵੱਡੇ ਵਾਅਦੇ ਗਰੰਟੀਆਂ ਦੇ ਕੇ ਸਰਕਾਰ ਆਈ, ਉਹ ਗਰੰਟੀਆਂ ਦੇ ਵਿੱਚੋਂ ਕਿੰਨੀਆਂ ਗਰੰਟੀਆਂ ਪੂਰੀਆਂ ਹੋਈਆਂ? ਕਿਉਂਕਿ ਤੁਸੀਂ ਇੱਕ ਚੋਣ ਕੰਪੇਨ ਕਰ ਰਹੇ ਹੋ, ਲੋਕਾਂ ਦੇ ਵਿੱਚ ਵਿਚਰਦੇ ਹੋ। ਪਿਛਲੀ 26 ਜਨਵਰੀ ਨੂੰ ਮੈਂ ਦੇਖਿਆ ਸੀ ਕਿ 26 ਜਨਵਰੀ ਦਾ ਤੇ 15 ਅਗਸਤ ਦਾ ਇੱਕ ਐਸਾ ਦਿਨ ਹੁੰਦਾ ਸੰਵਿਧਾਨ ਦਾ, ਜਦੋਂ ਮੁੱਖ ਮੰਤਰੀ ਸਟੇਜ ਤੇ ਖੜ ਕੇ ਆਪਣੀਆਂ ਸਰਕਾਰ ਦੀਆਂ ਉਪਲਬਧੀਆਂ ਗਿਣਾਉਂਦਾ। ਪਰ ਮੁੱਖ ਮੰਤਰੀ ਕੋਲ ਕੋਈ ਸਰਕਾਰ ਦੀ ਉਪਲਬਧੀ ਗਿਣਾਉਣ ਨੂੰ ਹੈ ਹੀ ਨਹੀਂ ਸੀ। ਉਹ ਆਪਣੀ ਉਪਲਬਧੀ ਗਿਣਾਉਣ ਲੱਗ ਗਿਆ। ਕਹਿੰਦਾ ਜੀ ਮੇਰੇ ਖੁਸ਼ੀ ਆਉਣ ਵਾਲੀ ਹੈ। ਉਹ ਯਾਰ ਤੂੰ ਸਰਕਾਰ ਦੀ ਗੱਲ ਕਰ। ਥੋੜ੍ਹੇ ਦਿਨਾਂ ਬਾਅਦ ਉਹਦੇ ਬੱਚਾ ਹੋਇਆ ਤਾਂ ਮੈਨੂੰ ਪੱਤਰਕਾਰ ਕਹਿੰਦੇ ਬਈ ਜੀ ਉਹਨਾਂ ਦੇ ਬੱਚਾ ਹੋਇਆ, ਤੁਹਾਡਾ ਕਿਆ ਕਹਿਣਾ? ਮੈਂ ਕਿਹਾ ਜੀ ਉਹਨਾਂ ਨੇ ਐਲਾਨ ਕੀਤਾ ਸੀ ਕਿ ਬੱਚਾ ਹੋਣਾ ਤੇ ਅੱਜ ਬੱਚਾ ਹੋਇਆ, ਮੈਂ ਉਹਨਾਂ ਨੂੰ ਵਧਾਈ ਦਿੰਦਾ। ਪਰ 2 ਸਾਲ 'ਚ ਪਹਿਲੇ ਹੀ ਐਲਾਨ ਹੈ ਜਿਹੜਾ ਉਹਨਾਂ ਦਾ ਪੂਰਾ ਹੋਇਆ, ਹੋਰ ਤਾਂ ਕੁਝ ਕੀਤਾ ਨਹੀਂ। ਤੁਸੀਂ ਤਾਂ ਮੈਨੂੰ ਦੱਸੋ, ਕਿਸੇ ਪੰਚਾਇਤ ਦੇ ਹੱਥ ਤੇ 5 ਰੁਪਏ ਨਹੀਂ ਰੱਖੇ, ਕਿਸੇ ਕਾਰਪੋਰੇਸ਼ਨ ਨੂੰ ਪੈਸੇ ਨਹੀਂ ਦਿੱਤੇ। ਔਰ ਬਾਹਰ ਕਿਸ ਤਰ੍ਹਾਂ ਕੂੜਾ ਪਿਆ ਜਲੰਧਰ ਦੇ ਵਿੱਚ। ਨਸ਼ਿਆਂ ਦੀ ਇੰਨੀ ਭਰਮਾਰ ਹੋ ਗਈ ਹੈ। ਇਹ ਕਹਿੰਦੇ ਸੀ ਅਸੀਂ ਇਨਕਲਾਬੀ ਹੈ, ਨਸ਼ਾ ਖਤਮ ਕਰ ਦਾਂਗੇ। ਇੱਥੇ ਜਲੰਧਰ ਦੇ ਵਿੱਚ ਸਭ ਤੋਂ ਬੜਾ ਇਸ਼ੂ ਹੀ ਨਸ਼ਿਆਂ ਦਾ ਹੈ। ਮਾਵਾਂ ਭੈਣਾਂ ਬੱਚੇ ਨੌਜਵਾਨ ਮੁੰਡੇ ਮੇਰੇ ਸਾਹਮਣੇ ਖੜੇ ਹੋ ਜਾਂਦੇ ਜੀ ਸਾਡਾ ਨਸ਼ਾ ਖਤਮ ਕਰੋ। ਇਸ ਤਰੀਕੇ ਦੇ ਨਾਲ ਇੱਥੇ ਇਹਨਾਂ ਦੇ ਆਪਣੇ ਲੀਡਰ
ਨਸ਼ਾ ਬਕਵਾ ਰਹੇ ਹੈ, ਜਿਹਦੇ ਕਰਕੇ ਇੱਥੇ ਅਰਾਜਕਤਾ ਫੈਲੀ ਹੋਈ ਹੈ। ਲੁੱਟਾਂ ਖੋਹਾਂ ਹੋ ਰਹੀਆਂ ਇੱਥੇ, ਦੜਾ ਸੱਟਾ ਚੱਲਦਾ ਇੱਥੇ, ਲਾਟਰੀ ਦਾ ਸਿਸਟਮ ਚੱਲਦਾ। ਜਿੰਨੀਆਂ ਕੁਰੀਤੀਆਂ ਸਮਾਜ ਦੇ ਵਿੱਚ ਹੋ ਸਕਦੀਆਂ ਉਸ ਤੋਂ ਵੀ ਜ਼ਿਆਦਾ ਇੱਥੇ ਜਲੰਧਰ ਦੇ ਵਿੱਚ ਇਹਨਾਂ ਦੇ ਆਪਣੇ ਲੀਡਰਾਂ ਵੱਲੋਂ ਫੈਲਾਈਆਂ ਜਾ ਰਹੀਆਂ, ਜਿਹਦੇ ਨਾਲ ਲੋਕ ਬੜੇ ਤੰਗ ਹੈ। ਤੇ ਇਸ ਕਰਕੇ ਕਿ ਤੁਸੀਂ ਕਹਿੰਦੇ ਹੋ ਕਿ ਆਮ ਆਦਮੀ ਨੇ ਕੀ ਕੀਤਾ, ਇਹਨਾਂ ਨੇ 2 ਸਾਲ ਦੇ ਵਿੱਚ ਨੁਕਸਾਨ ਕੀਤਾ ਪੰਜਾਬ ਦਾ। 80,000 ਕਰੋੜ ਕਰਜ਼ਾ ਲੈ ਲਿਆ, 1 ਰੁਪਈਆ ਥੱਲੇ ਕਿਤੇ ਲੱਗਿਆ ਵਾ ਨਹੀਂ ਲੱਗਦਾ। ਇਸ ਕਰਕੇ ਇਹਨਾਂ ਨੇ ਸਾਡੇ ਪੈਸੇ ਜਹਾਜ਼ਾਂ ਦੇ ਧੂਏ 'ਚ ਰੋਲਤੇ। ਇਹਨਾਂ ਨੇ ਆਮ ਆਦਮੀ ਪਾਰਟੀ ਦੀ ਮਸ਼ਹੂਰੀਆਂ ਕਰਨ ਵਾਸਤੇ ਸਾਡਾ ਪੈਸਾ ਖਤਮ ਕਰਤਾ। ਇਹ ਲੋਕ ਕਿਸੇ ਤਰ੍ਹਾਂ ਵੀ ਪੰਜਾਬ ਦੇ ਪ੍ਰਸ਼ਾਸਕ ਰਾਜੇ ਜਾਂ ਮੁੱਖ ਮੰਤਰੀ ਰਹਿਣ ਦੇ ਕਾਬਿਲ ਨਹੀਂ ਹੈ। ਜਿਹੜੇ ਕਹਿੰਦੇ ਸੀ ਖੜਾਂਗੇ ਨਾ ਤੇਰੇ ਛੱਡ ਕੇ ਮੈਦਾਨ ਭੱਜ ਗਏ, ਤੁਸੀਂ ਵੀ ਪਿਛਲੀ ਇੰਟਰਵਿਊ ਦੇ ਵਿੱਚ ਇੱਕ ਜ਼ਿਕਰ ਕੀਤਾ, ਤੋ ਕਿਹੜੇ ਬੰਦੇ ਸੀ ਜਿਹੜੇ ਮੈਦਾਨ ਛੱਡ ਕੇ ਭੱਜ ਗਏ? ਨਹੀਂ, ਉਹ ਤਾਂ ਕਿਸੇ ਨੇ ਇਹਦੇ ਬਾਰੇ ਪੁੱਛਿਆ ਸੀ, ਚੌਧਰੀ ਬਾਰੇ ਜਾਂ ਸਾਡੇ ਅਸਲ ਦੇ ਵਿੱਚ 2-3 ਲੀਡਰ ਜ਼ਰੂਰ ਗਏ ਹੈ, ਵਰਕਰ ਕੋਈ ਨਹੀਂ ਖੜਾ, ਲੋਕ ਉੱਥੇ ਖੜੇ ਹੈ। ਕਹਿੰਦਾ ਉਹ ਮੌਸਮ ਵਾਂਗੂ ਬਦਲ ਗਏ, ਐਸੀ ਰੁੱਖਾਂ ਵਾਂਗੂ ਖੜੇ ਰਹੇ। ਲੋਕ ਉਸੇ ਤਰ੍ਹਾਂ ਖੜੇ ਹੈ ਰੁੱਖਾਂ ਵਾਂਗੂ, ਲੋਕ ਪਾਰਟੀ ਦੀ ਮਦਦ ਕਰ ਰਹੇ ਹੈ। ਕਿਸੇ ਲੋਕਾਂ ਨੇ ਸਾਬਤ ਕਰਤਾ ਕਿ ਅਸੀਂ ਤੁਹਾਨੂੰ ਲੀਡਰ ਬਣਾਉਂਦੇ ਹੋ, ਤੁਸੀਂ ਸਾਨੂੰ ਵੋਟਰ ਨਹੀਂ ਬਣਾਉਂਦੇ। ਤੇ ਲੋਕ ਨੇ ਇਹ ਵੀ ਸਾਬਤ ਕਰਤਾ ਕਿ ਜੇ ਤੁਸੀਂ ਬਦਲੋਗੇ ਤਾਂ ਅਸੀਂ ਨਹੀਂ ਬਦਲਦੇ, ਅਸੀਂ ਆਪਣੀ ਪਾਰਟੀ ਔਰ ਸਮਾਜ ਔਰ ਲੋਕਾਂ ਦੀ ਬਿਹਤਰੀ ਵਾਸਤੇ ਖੜੇ ਹਾਂ। ਜਿਵੇਂ ਪੰਜਾਬ ਦੇ ਮੌਸਮ ਬਦਲ ਰਹੇ ਨੇ, ਉਵੇਂ ਜ਼ਿਕਰੀ ਸਿਆਸਤਦਾਨ ਵੀ ਬਦਲ ਰਹੇ ਨੇ। ਤੁਹਾਡੇ ਅਜ਼ੀਜ਼ ਰਹੇ ਦਲਵੀਰ ਸਿੰਘ ਗੋਲਡੀ, ਉਹ ਵੀ ਆਮ ਆਦਮੀ ਪਾਰਟੀ ਚਲੇ ਗਏ। ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਦੇ ਵੱਲੋਂ ਕੱਲ ਇੱਕ ਕੰਪੇਨ ਕਰੀ ਜਾ ਰਹੀ ਸੀ, ਕਹਿ ਰਹੇ ਸੀ ਕਿ ਦੂਜੀਆਂ ਪਾਰਟੀਆਂ ਨੂੰ ਲੀਡਰ ਹੀ ਨਹੀਂ ਮਿਲ ਰਹੇ, ਉਹ ਸਾਡੇ ਤੋਂ ਮੰਗ ਰਹੇ ਨੇ ਲੀਡਰ। ਭਗਵੰਤ ਮਾਨ ਕਹਿ ਰਿਹਾ ਸੀ ਇਹ, ਕਹਿੰਦੇ ਛੱਜ ਤਾਂ ਬੋਲੇ, ਛਾਨਣੀ ਵੀ ਬੋਲੇ। ਤੁਸੀਂ ਦੱਸੋ, ਇੱਥੇ ਬਾਈ ਇਲੈਕਸ਼ਨ ਆਈ, ਇਹਨਾਂ ਨੂੰ ਬੰਦਾ ਨਹੀਂ ਮਿਲਿਆ, ਇਹਨਾਂ ਨੇ ਕਾਂਗਰਸ 'ਚੋਂ ਰਿੰਕੂ ਲਿਆ। ਉਸ ਤੋਂ ਬਾਅਦ ਹੁਣ ਫੇਰ ਰਿੰਕੂ ਇਹਨਾਂ ਨੂੰ ਛੱਡ ਕੇ ਚਲੇ ਗਿਆ, ਫੇਰ ਬੰਦਾ ਨਹੀਂ ਮਿਲਿਆ, ਇਹਨਾਂ ਨੇ ਅਕਾਲੀਆਂ 'ਚੋਂ ਢੀਨੂ ਲਿਆ। ਆ ਹੁਸ਼ਿਆਰਪੁਰ ਦੇ ਵਿੱਚ ਇਹ ਚੱਬੇਵਾਲ ਨੂੰ ਕਾਂਗਰਸ 'ਚੋਂ ਲਿਆ ਕੇ ਖੜਾ ਕੀਤਾ ਹੈ। ਫਤਿਹਗੜ੍ਹ ਸਾਹਿਬ ਦੇ ਵਿੱਚ ਕਾਂਗਰਸ 'ਚੋਂ ਜੀਪੀ ਨੂੰ ਲਿਜਾ ਕੇ ਖੜਾ ਕੀਤਾ ਹੈ। ਮੈਂ ਪੁੱਛਣਾ ਚਾਹੁੰਦਾ ਹਾਂ ਕਿ ਬੰਦੇ ਤਾਂ ਤੁਹਾਨੂੰ ਨਹੀਂ ਮਿਲ ਰਹੇ, ਪਰ ਮੈਂ ਇਹ ਵੀ ਪੁੱਛਣਾ ਚਾਹੁੰਦਾ ਕਿ ਜਿਹੜੇ ਇਨਕਲਾਬ ਦੇ ਨਾਅਰੇ ਥੱਲੇ ਨੌਜਵਾਨ ਆਏ ਸੀ ਤੁਹਾਡੇ ਕੋਲ, ਜਿਨ੍ਹਾਂ ਨੇ ਆਪਣੇ ਘਰ ਦਾ ਦਾਅ 'ਤੇ ਲਾਤੇ, ਜਿਨ੍ਹਾਂ ਨੇ ਆਪਣੀ ਸਾਰਾ ਕੁਝ ਦਾਅ 'ਤੇ ਲਾ ਕੇ ਪਾਰਟੀ ਨੂੰ ਇਹ ਸਮਝ ਕੇ ਤਗੜਾ ਕੀਤਾ ਕਿ ਤੁਸੀਂ ਇਨਕਲਾਬੀ ਹੋ, ਉਹਨਾਂ ਨੂੰ ਕਿਉਂ ਨਹੀਂ ਟਿਕਟ? ਕਿਉਂ ਨੌਜਵਾਨਾਂ ਨੂੰ ਤੁਸੀਂ ਬਰਗਲਾ ਕੇ ਪਿੱਛੇ ਤਾਂ ਲਾਇਆ, ਲੇਕਿਨ ਟਿਕਟਾਂ ਨਹੀਂ? ਟਿਕਟਾਂ ਤੁਸੀਂ ਫੇਰ ਬਾਹਰ ਤੋਂ ਲਿਆ ਕੇ ਦਿੰਦੇ ਹੋ। ਤੁਸੀਂ ਪਹਿਲਾਂ ਕਹਿੰਦੇ ਸੀ ਅਸੀਂ ਤਾਂ ਫੜੀ ਵਾਲੇ ਨੂੰ ਵੀ MLA ਮੰਤਰੀ ਬਣਾ ਦਿੰਦੇ, ਹੁਣ ਕਿਉਂ ਨਹੀਂ ਦਿੱਤੀ ਉਹਨਾਂ ਨੂੰ ਟਿਕਟਾਂ ਜਿਹੜੇ ਤੁਹਾਡੇ ਪਿੱਛੇ ਲੱਗੇ ਹੋਏ ਸੀ? ਇਹਨਾਂ ਦੀਆਂ ਇਹ ਕਹਿੰਦੇ ਸੀ ਅਸੀਂ ਕਿਸੇ ਨਾਲ ਅਲਾਇੰਸ ਨਹੀਂ ਕਰਦੇ, ਹੁਣ ਕਾਂਗਰਸ ਨਾਲ ਵੀ ਕੀਤਾ ਹੋਇਆ, ਇਹ ਇੰਡੀਆ ਅਲਾਇੰਸ ਵਿੱਚ ਵੀ ਹੈਗੇ। ਇਹ ਕਹਿੰਦੇ ਸੀ ਅਸੀਂ ਬਾਹਰੋਂ ਬੰਦਾ ਨਹੀਂ ਲਿਆਉਂਦੇ, ਇਹ ਕਹਿੰਦੇ ਸੀ ਅਸੀਂ VIP ਕਲਚਰ ਖਤਮ ਕਰ ਦਾਂਗੇ, ਇਹ ਕਹਿੰਦੇ ਜੀ ਅਸੀਂ ਕਰਪਸ਼ਨ ਨਹੀਂ ਕਰਾਂਗੇ। ਇੱਥੇ ਦੁਨੀਆ ਭਰ ਦੀ ਕਰਪਸ਼ਨ ਹੋ ਰਹੀ, ਦੁਨੀਆ ਭਰ ਦੇ ਨਸ਼ੇ ਵਿਕ ਰਹੇ। ਕਿਹੜੀ ਆਈਡੀਓਲੋਜੀ ਪਰ ਭਗਵੰਤ ਮਾਨ ਖੜਾ ਹੈ? ਕਰ ਕਿਆ ਰਿਹਾ ਹੈ? ਮੈਂ ਪਹਿਲਾਂ ਕਿਹਾ ਸੀ ਸ਼ਰਾਬੀ ਨੂੰ ਤਾਂ ਕੋਈ ਨਿਆਣਾ ਨਹੀਂ ਫੜਾਉਂਦਾ, ਆਪਾਂ ਪੰਜਾਬ ਸਾਂਭੀ ਜਾਂਦੇ ਹਾਂ। ਤੇ ਅੱਜ ਪੰਜਾਬ ਦਾ ਇੰਨਾ ਬੜਾ ਨੁਕਸਾਨ ਹੋ ਗਿਆ, ਪਿਛਲੇ 2 ਸਾਲ ਕਾਲੇ ਅੱਖਰਾਂ 'ਚ ਲਿਖਣ ਵਾਲੇ ਸਾਲ ਬਣ ਗਏ ਆ। ਤੇ ਜੇ ਇਹ ਹੋਰ ਥੋੜ੍ਹੀ ਦੇਰ ਰਹਿ ਗਏ ਤਾਂ ਇਹ ਪੰਜਾਬ ਨੂੰ ਬਿਲਕੁਲ ਮੜੀਆ ਮੇਟ ਕਰ ਦੇਣਗੇ। ਮੈਂ ਇਹ ਦੱਸ ਰਿਹਾ ਤੁਹਾਨੂੰ ਕਿ ਆਹ 4 ਤਰੀਕ ਲੰਘਣੀ ਹੈ, 2 ਮਹੀਨੇ ਦੇ ਵਿੱਚ ਇਹ ਜਿਹੜੀ ਸਰਕਾਰ ਹੈ ਚਲਦੀ ਹੋ ਜਾਣੀ ਹੈ, ਗਿਰ ਜਾਣੀ ਹੈ। ਪੰਜਾਬ ਦੇ ਪੁੱਤਾਂ ਦੇ ਉੱਪਰ NSA ਲੱਗ ਗਈ, ਪੰਜਾਬ ਦੇ ਪੁੱਤਾਂ ਨੂੰ ਡਿਬਰੂਗੜ੍ਹ ਦੇ ਵਿੱਚ ਭੇਜ ਦਿੱਤਾ ਗਿਆ, ਜੇਲ੍ਹਾਂ ਭਰ ਦਿੱਤੀਆਂ ਗਈਆਂ ਲਗਾਤਾਰ। ਮਾਹੌਲ ਫਿਰ ਉਹੀ 84 ਤੋਂ ਲੈ ਕੇ 95 ਤੱਕ ਦਾ ਜੋ ਦੌਰ ਪੰਜਾਬ ਨੇ ਦੇਖਿਆ, ਉਹ ਸਾਹਮਣੇ ਹੂ ਖੜਾ ਕਰ ਦਿੱਤਾ। ਇਹ ਉਸ ਮਾਹੌਲ ਦੇ ਵਿੱਚੋਂ ਕਿਵੇਂ ਗੁਜ਼ਰੇ? ਪੰਜਾਬ ਦੇ ਲੋਕ ਸੱਚੀ ਮੁੱਚੀ ਇਹਨਾਂ ਨੂੰ ਸੱਚੇ ਸਮਝ ਕੇ ਗੱਲਾਂ ਵਿੱਚ ਆ ਗਏ। ਇਹਨਾਂ ਨੇ ਲੋਕਾਂ ਨੂੰ ਬੜਾ ਭਾਰੀ ਧੋਖਾ ਦਿੱਤਾ ਹੈ। ਕਿਸਾਨੀ ਨੂੰ ਇਹ ਕਹਿੰਦਾ ਜੀ ਮੈਂ ਕਿਸਾਨ ਦਾ ਪੁੱਤ ਹੈ, ਤੁਸੀਂ ਮੈਨੂੰ ਜਿਤਾਓ। ਜਿੰਨਾ ਕਿਸਾਨੀ ਦਾ ਨੁਕਸਾਨ ਭਗਵੰਤ ਮਾਨ ਨੇ ਕੀਤਾ ਕਦੇ ਕਿਸੇ ਨੇ ਨਹੀਂ ਕੀਤਾ। 12,000 ਮੁਆਵਜ਼ਾ ਹੁੰਦਾ ਸੀ, ਮੈਂ 2-3 ਮਹੀਨੇ ਮੁੱਖ ਮੰਤਰੀ ਰਿਹਾ, 17,000 ਕਰਕੇ 17,000 ਦਾ ਜਿੰਨਾ ਨਰਮਾ ਮਾਲ ਵਿੱਚ ਖਰਾਬ ਹੋਇਆ ਸੀ ਸਭ ਨੂੰ ਮੁਆਵਜ਼ਾ 17,000 ਪਲੱਸ 10% ਉਹਨਾਂ ਦੇ ਚੋਗਿਆਂ ਨੂੰ ਲੇਬਰ ਨੂੰ ਵੀ ਦਿੱਤਾ। ਤੇ ਇਸ ਬੰਦੇ ਨੇ ਕਿਹਾ ਸੀ ਮੈਂ ਮੁਰਗੀਆਂ ਦੇ ਵੀ ਦੇਵਾਂਗਾ, ਆਂਡਿਆਂ ਦੇ ਵੀ ਦੇਵਾਂਗਾ। 5 ਰੁਪਏ ਕਿਸੇ ਦੇ ਹੱਥ ਤੇ ਮੁਆਵਜ਼ਾ ਨਹੀਂ ਰੱਖਿਆ। ਮੁਆਵਜ਼ਾ 17,000 ਤੋਂ ਘਟਾ ਕੇ 6700 ਕਰਤਾ। ਕਿਸਾਨਾਂ ਦੀ ਉਹ ਕਟਾਈ ਕੀਤੀ ਹੈ ਇਹਨੇ।
ਹਰਿਆਣੇ 'ਚੋਂ ਆ ਕੇ ਇੱਧਰ ਗੋਲੀਆਂ ਚਲਾਈਆਂ, ਜੀ ਸਾਡੇ ਕਿਸਾਨ ਮਾਰਿਆ ਗਿਆ, ਸਾਡੇ ਉੱਥੇ ਨੌਜਵਾਨ ਔਰ ਕਿਸਾਨ ਫੱਟੜ ਹੋਏ, ਕਿਸੇ ਤੇ ਇਹਨੇ ਕੋਈ ਕਾਰਵਾਈ ਨਹੀਂ ਕੀਤੀ। ਜੀ ਸਿੱਖੀ ਦੇ ਖਿਲਾਫ ਇਹ ਕਹਿੰਦਾ ਸੀ ਮੈਂ ਸਿੱਖ ਹਾਂ। ਇਹਨੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਗ੍ਰੰਥੀ ਦੱਸਿਆ। ਇਹਨੇ SGPC ਦਾ ਐਕਟ ਅਮੈਂਡ ਕੀਤਾ, ਜਿਹੜਾ ਅੱਜ ਤੱਕ ਨਾ ਕਾਂਗਰਸ ਕਰ ਸਕੀ, ਨਾ BJP ਕਰ ਸਕੀ, ਨਾ ਅੰਗਰੇਜ਼ ਕਰ ਸਕੇ। ਔਰ ਇਹ ਸੰਧੀ ਸੀ ਕਿ SGPC ਦਾ ਜਿਹੜਾ 1925 ਦਾ ਸਿੱਖ ਐਕਟ ਹੈ, ਉਹਨੂੰ ਤੁਸੀਂ ਅਮੈਂਡ ਨਹੀਂ ਕਰ ਸਕਦੇ ਬਿਨਾਂ ਕੌਨਫੀਡੈਂਸ ਲਏ ਵੇ SGPC ਨੂੰ ਜਾਂ ਸਿੱਖ ਕੌਮ ਨੂੰ। ਇਸ ਨੇ ਲੋਕਾਂ ਦੇ ਨਾਲ ਗਰਦਾਰੀ ਕੀਤੀ, ਸਿੱਖਾਂ ਦੇ ਨਾਲ, ਸਿੱਖਾਂ ਦੇ ਕਾਨੂੰਨ ਨੂੰ ਇਹਨੇ ਅਮੈਂਡ ਕੀਤਾ। ਅਜਿਹੇ ਬੰਦੇ ਨੂੰ ਕਿਆ ਰਗੜ ਕੇ ਫੋੜੇ ਪਰ ਲਾਣਾ? ਕਿੱਧਰ ਦਾ ਇਹ ਸਿੱਖ ਹੈ, ਕਿੱਧਰ ਦਾ ਇਹ ਕਿਸਾਨ ਹੈ? ਇਹ ਦੁਸ਼ਮਣ ਹੈ ਇਹਨਾਂ ਜਮਾਤਾਂ ਦਾ। ਇਸ ਬੰਦੇ ਦਾ ਕਿਆ ਦੀਨ ਧਨ ਮੈਂ ਮੈਨੂੰ ਨਹੀਂ ਪਤਾ, ਲੇਕਿਨ ਇਹ ਸਿੱਖ ਨਹੀਂ ਹੈ, ਇਹ ਕਿਸਾਨ ਨਹੀਂ ਹੈ, ਇਹ ਪੰਜਾਬ ਵਿਰੋਧੀ ਬੰਦਾ ਹੈ। ਤੁਸੀਂ ਕਹਿ ਰਹੇ ਹੋ ਕਿ ਸਿੱਖ ਨਹੀਂ, ਕਿਸਾਨ ਨਹੀਂ, ਪਰ ਮੁੱਖ ਮੰਤਰੀ ਸਾਹਿਬ ਤਾਂ ਇਹ ਕਹਿੰਦੇ ਕਿ ਅਸੀਂ ਰਾਤ ਨੂੰ 2-2 ਵਜੇ ਤੱਕ ਮੀਟਿੰਗਾਂ ਕਰਵਾਉਂਦੇ ਰਹੇ ਹਾਂ ਕਿਸਾਨਾਂ ਦੀਆਂ। ਅੱਜ ਤੱਕ ਕਿਹੜਾ ਮੁੱਖ ਮੰਤਰੀ ਜਿਹੜਾ ਰਾਤ ਨੂੰ 2-2 ਵਜੇ ਤੱਕ ਉੱਠਦਾ ਰਿਹਾ? ਹਾਲਾਂਕਿ ਅਸੀਂ ਤੁਹਾਨੂੰ ਦੇਖਦੇ ਰਹੇ ਹਾਂ, ਤੁਸੀਂ ਚੱਲਦੇ ਫਿਰਦੇ ਰਹੇ ਹੋਗੇ। ਉਹ ਕਹਿੰਦਾ ਜੀ ਮੈਂ ਵਕੀਲ ਬਣਿਆ, ਇਹੀ ਕਹਿੰਦਾ ਕਿਸਾਨਾਂ ਦਾ। ਇਹੋ ਜਿਹੇ ਮਾੜੇ ਵਕੀਲ ਤੇ ਕਿਆ ਕਰਾਉਣਾ ਹੈ ਜਿਹੜਾ ਸਾਰੇ ਕੇਸ ਹਾਰ ਜਾਵੇ? ਉਹ ਇਹੋ ਜਿਹੇ ਵਕੀਲ ਨੂੰ ਕਰਨਾ ਚਾਹੀਦਾ ਹੈ। ਅਜਿਹੇ ਮੀਡੀਏਟਰ, ਇਹੋ ਜਿਹੇ ਲੀਡਰ ਤੋਂ ਕਿਆ ਕਰਾਉਣਾ ਜਿਹੜਾ ਆਪਣੇ ਬੰਦਿਆਂ ਪਰ ਤਾਂ ਚਲਵਾਵੇ ਗੋਲੀਆਂ, ਉਹਨਾਂ ਨੂੰ ਕਰੇ ਫੱਟੜ, ਉਹਨਾਂ ਪਰ ਅਥਰੂ ਗੈਸ ਚੱਲੇ ਤੇ ਦੂਜਿਆਂ ਤੇ ਕੋਈ ਕਾਰ ਵੀ ਨਾ ਬਾਈ ਨਾ ਕਰੇ। ਜਿਹੜਾ ਜਲੰਧਰ ਸੀਟ ਆ, ਇਸ ਨੂੰ ਕਾਫੀ ਹੌਟ ਸੀਟ ਮੰਨਿਆ ਗਿਆ। ਜਦੋਂ ਬਾਈ ਇਲੈਕਸ਼ਨ ਹੋਈ ਉਦੋਂ ਚੌਧਰੀ ਪਰਿਵਾਰ ਤੁਹਾਡੇ ਨਾਲ ਹਿੱਕ ਠੋਕ ਕੇ ਖੜਾ ਸੀ, ਚੌਧਰੀ ਪਰਿਵਾਰ ਨੂੰ ਟਿਕਟ ਦਿੱਤੀ ਗਈ। ਇਸ ਵਾਰ ਜਿਹੜਾ ਕਿ ਉਹ ਵੀ ਬਦਲ ਚੁੱਕੇ ਨੇ। ਇਹ ਚੌਧਰੀ ਪਰਿਵਾਰ ਦੇ ਨਾਲ ਮੈਂ ਖੜਾ ਸੀ ਇੱਕ ਠੋਕ ਕੇ ਜਦੋਂ ਉਹਨਾਂ ਨੂੰ ਟਿਕਟ ਮਿਲੀ। ਇਹਨਾਂ ਮੌਕੇ ਦੀ ਸਰਕਾਰ ਨੂੰ ਕਿਵੇਂ ਦੇਖਦੇ ਹੋ? ਜਿਹੜੇ ਵੱਡੇ ਵੱਡੇ ਵਾਅਦੇ ਗਰੰਟੀਆਂ ਦੇ ਕੇ ਸਰਕਾਰ ਆਈ, ਉਹ ਗਰੰਟੀਆਂ ਦੇ ਵਿੱਚੋਂ ਕਿੰਨੀਆਂ ਗਰੰਟੀਆਂ ਪੂਰੀਆਂ ਹੋਈਆਂ? ਕਿਉਂਕਿ ਤੁਸੀਂ ਇੱਕ ਚੋਣ ਕੰਪੇਨ ਕਰ ਰਹੇ ਹੋ, ਲੋਕਾਂ ਦੇ ਵਿੱਚ ਵਿਚਰਦੇ ਹੋ। 26 ਜਨਵਰੀ ਦਾ ਤੇ 15 ਅਗਸਤ ਦਾ ਇੱਕ ਐਸਾ ਦਿਨ ਹੁੰਦਾ ਸੰਵਿਧਾਨ ਦਾ, ਜਦੋਂ ਮੁੱਖ ਮੰਤਰੀ ਸਟੇਜ ਤੇ ਖੜ ਕੇ ਆਪਣੀਆਂ ਸਰਕਾਰ ਦੀਆਂ ਉਪਲਬਧੀਆਂ ਗਿਣਾਉਂਦਾ ਹੈ। ਪਰ ਮੁੱਖ ਮੰਤਰੀ ਕੋਲ ਕੋਈ ਸਰਕਾਰ ਦੀ ਉਪਲਬਧੀ ਗਿਣਾਉਣ ਨੂੰ ਹੈ ਹੀ ਨਹੀਂ ਸੀ, ਉਹ ਆਪਣੀ ਉਪਲਬਧੀ ਗਿਣਾਉਣ ਲੱਗ ਗਿਆ। ਕਹਿੰਦਾ ਜੀ ਮੇਰੇ ਖੁਸ਼ੀ ਆਉਣ ਵਾਲੀ ਹੈ। ਉਹ ਯਾਰ ਤੂੰ ਸਰਕਾਰ ਦੀ ਗੱਲ ਕਰ। ਥੋੜੇ ਦਿਨਾਂ ਬਾਅਦ ਉਹਦੇ ਬੱਚਾ ਹੋਇਆ ਤਾਂ ਮੈਨੂੰ ਪੱਤਰਕਾਰ ਕਹਿੰਦੇ ਬਈ ਜੀ ਉਹਨਾਂ ਦੇ ਬੱਚਾ ਹੋਇਆ, ਤੁਹਾਡਾ ਕਿਆ ਕਹਿਣਾ? ਮੈਂ ਕਿਹਾ ਜੀ ਉਹਨਾਂ ਨੇ ਐਲਾਨ ਕੀਤਾ ਸੀ ਕਿ ਬੱਚਾ ਹੋਣਾ ਹੈ ਤੇ ਅੱਜ ਬੱਚਾ ਹੋਇਆ, ਮੈਂ ਉਹਨਾਂ ਨੂੰ ਵਧਾਈ ਦਿੰਦਾ, ਪਰ 2 ਸਾਲ ਤੋਂ ਪਹਿਲੇ ਹੀ ਐਲਾਨ ਹੈ ਜਿਹੜਾ ਉਹਨਾਂ ਦਾ ਪੂਰਾ ਹੋਇਆ, ਹੋਰ ਤਾਂ ਕੁਝ ਕੀਤਾ ਨਹੀਂ। ਤੁਸੀਂ ਕਹਿੰਦੇ ਹੋ ਕਿ ਆਮ ਆਦਮੀ ਨੇ ਕੀ ਕੀਤਾ? ਇਹਨਾਂ ਨੇ 2 ਸਾਲ ਦੇ ਵਿੱਚ ਨੁਕਸਾਨ ਕੀਤਾ ਪੰਜਾਬ ਦਾ। 80,000 ਕਰੋੜ ਕਰਜ਼ਾ ਲੈ ਲਿਆ, 1 ਰੁਪਈਆ ਥੱਲੇ ਕਿਤੇ ਲੱਗਿਆ ਵਾ ਨਹੀਂ ਲੱਗਦਾ। ਇਸ ਕਰਕੇ ਇਹਨਾਂ ਨੇ ਸਾਡੇ ਪੈਸੇ ਜਹਾਜ਼ਾਂ ਦੇ ਧੂਏ 'ਚ ਰੋਲ ਕੇ, ਇਹਨਾਂ ਨੇ ਆਮ ਆਦਮੀ ਪਾਰਟੀ ਦੀ ਮਸ਼ਹੂਰੀਆਂ ਕਰਨ ਵਾਸਤੇ ਸਾਡਾ ਪੈਸਾ ਖਤਮ ਕਰਤਾ। ਇਹ ਲੋਕ ਕਿਸੇ ਤਰ੍ਹਾਂ ਵੀ ਪੰਜਾਬ ਦੇ ਪ੍ਰਸ਼ਾਸਕ ਰਾਜੇ ਜਾਂ ਮੁੱਖ ਮੰਤਰੀ ਰਹਿਣ ਦੇ ਕਾਬਿਲ ਨਹੀਂ ਹੈ। ਜਿਹੜੇ ਕਹਿੰਦੇ ਸੀ ਖੜਾਂਗੇ ਨਾ ਤੇਰੇ ਛੱਡ ਕੇ ਮੈਦਾਨ ਭੱਜ ਗਏ, ਤੁਸੀਂ ਵੀ ਪਿਛਲੀ ਇੰਟਰਵਿਊ ਦੇ ਵਿੱਚ ਇੱਕ ਜ਼ਿਕਰ ਕੀਤਾ, ਉਹ ਕਿਹੜੇ ਬੰਦੇ ਸੀ ਜਿਹੜੇ ਮੈਦਾਨ ਛੱਡ ਕੇ ਭੱਜ ਗਏ? ਮੌਸਮ ਵਾਂਗੂ ਬਦਲ ਗਏ, ਅਸੀਂ ਰੁੱਖਾਂ ਵਾਂਗੂ ਖੜੇ ਰਹੇ। ਲੋਕ ਉਸੇ ਤਰ੍ਹਾਂ ਖੜੇ ਆ ਰੁੱਖਾਂ ਵਾਂਗੂ, ਲੋਕ ਪਾਰਟੀ ਦੀ ਮਦਦ ਕਰ ਰਹੇ ਆ। ਜਿਵੇਂ ਪੰਜਾਬ ਦੇ ਮੌਸਮ ਬਦਲ ਰਹੇ ਨੇ, ਉਵੇਂ ਜ਼ਿਕਰੀ ਸਿਆਸਤਦਾਨ ਵੀ ਬਦਲ ਰਹੇ ਨੇ। ਤੁਹਾਡੇ ਅਜ਼ੀਜ਼ ਰਹੇ ਦਲਵੀਰ ਸਿੰਘ ਗੋਲਡੀ, ਉਹ ਵੀ ਆਮ ਆਦਮੀ ਪਾਰਟੀ ਚਲੇ ਗਏ। ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਦੇ ਵੱਲੋਂ ਕੱਲ ਇੱਕ ਕੰਪੇਨ ਕਰੀ ਜਾ ਰਹੀ ਸੀ, ਕਹਿ ਰਹੇ ਸੀ ਕਿ ਦੂਜੀਆਂ ਪਾਰਟੀਆਂ ਨੂੰ ਲੀਡਰ ਹੀ ਨਹੀਂ ਮਿਲ ਰਹੇ, ਉਹ ਸਾਡੇ ਤੋਂ ਮੰਗ ਰਹੇ ਨੇ ਲੀਡਰ। ਕਹਿੰਦੇ ਛੱਜ ਤਾਂ ਬੋਲੇ, ਛਾਨਣੇ ਵੀ ਬੋਲੇ। ਤੁਸੀਂ ਦੱਸੋ, ਇੱਥੇ ਬਾਈ ਇਲੈਕਸ਼ਨ ਆਈ, ਇਹਨਾਂ ਨੂੰ ਬੰਦਾ ਨਹੀਂ ਮਿਲਿਆ, ਇਹਨਾਂ ਨੇ ਕਾਂਗਰਸ ਚੋਂ ਰਿੰਕੂ ਲਿਆ। ਉਸ ਤੋਂ ਬਾਅਦ ਹੁਣ ਫੇਰ ਰਿੰਕੂ ਇਹਨਾਂ ਨੂੰ ਛੱਡ ਕੇ ਚਲੇ ਗਿਆ, ਫੇਰ ਬੰਦਾ ਨਹੀਂ ਮਿਲਿਆ, ਇਹਨਾਂ ਨੇ ਅਕਾਲੀਆਂ ਚੋਂ ਰਿੰਕੂ ਲਿਆ। ਮੈਂ ਪਹਿਲਾਂ ਕਿਹਾ ਸੀ ਸ਼ਰਾਬੀ ਨੂੰ ਤਾਂ ਕੋਈ ਨਿਆਣਾ ਨਹੀਂ ਫੜਾਉਂਦਾ, ਆਪਾਂ ਪੰਜਾਬ ਸਾਂਭੀ ਜਾਂਦੇ ਹਾਂ। ਤੇ ਅੱਜ ਪੰਜਾਬ ਦਾ ਇੰਨਾ ਬੜਾ ਨੁਕਸਾਨ ਹੋ ਗਿਆ, ਪਿਛਲੇ 2 ਸਾਲ ਕਾਲੇ ਅੱਖਰਾਂ 'ਚ ਲਿਖਣ ਵਾਲੇ ਸਾਲ ਬਣ ਗਏ। ਤੇ ਜੇ ਇਹ ਹੋਰ ਥੋੜੀ ਦੇਰ ਰਹਿ ਗਏ ਤਾਂ ਇਹ ਪੰਜਾਬ ਨੂੰ ਬਿਲਕੁਲ ਮੜੀਆ ਮੀਟ ਕਰ ਦੇਣਗੇ। ਇਹਨਾਂ ਨੇ ਲੋਕਾਂ ਨੂੰ ਬੜਾ ਭਾਰੀ ਧੋਖਾ ਦਿੱਤਾ ਹੈ। ਕਿਸਾਨੀ ਨੂੰ ਇਹ ਕਹਿੰਦਾ ਜੀ ਮੈਂ ਕਿਸਾਨ ਦਾ ਪੁੱਤ ਹਾਂ, ਤੁਸੀਂ ਮੈਨੂੰ ਜਿਤਾਓ। ਜਿੰਨਾ ਕਿਸਾਨੀ ਦਾ ਨੁਕਸਾਨ ਭਗਵੰਤ ਮਾਨ ਨੇ ਕੀਤਾ, ਕਦੇ ਕਿਸੇ ਨੇ ਨਹੀਂ ਕੀਤਾ। ਤੇ ਇਸ ਬੰਦੇ ਨੇ ਕਿਹਾ ਸੀ ਮੈਂ ਮੁਰਗੀਆਂ ਦੇ ਵੀ ਦੇਵਾਂਗਾ, ਆਂਡਿਆਂ ਦੇ ਵੀ ਦੇਵਾਂਗਾ।
5 ਰੁਪਏ ਕਿਸੇ ਦੇ ਹੱਥ ਦੇ ਮੁਆਵਜ਼ਾ ਨਹੀਂ ਰੱਖਿਆ। ਮੁਆਵਜ਼ਾ 17,000 ਤੋਂ ਘਟਾ ਕੇ 6700 ਕਰਤਾ। ਸਿੱਖੀ ਦੇ ਖਿਲਾਫ ਇਹ ਕਹਿੰਦਾ ਸੀ ਮੈਂ ਸਿੱਖ ਹੈ। ਇਹਨੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਗ੍ਰੰਥੀ ਦੱਸਿਆ। ਸਿੱਖਾਂ ਦੇ ਕਾਨੂੰਨ ਨੂੰ ਇਹਨੇ ਅਮੈਂਡ ਕੀਤਾ। ਅਜਿਹੇ ਬੰਦੇ ਨੂੰ ਕਿਆ ਰਗੜ ਕੇ ਫੋੜੇ ਪਰ ਲਾਣਾ, ਕਿੱਧਰ ਦਾ ਇਹ ਸਿੱਖ ਹੈ? ਸਿਰ ਤੇ ਤਾਜ ਵੇਖਣ ਨੂੰ ਜਵਾਨਾ ਰੁਕ ਗਿਆ ਏ, ਫਿਰ ਉਹੀ ਪਰਵਾਜ਼ ਵੇਖਣ ਨੂੰ। ਤਾਂ ਵਾਕਈ ਜਿਹੜਾ ਕਿ ਜਵਾਨਾ ਇੱਕ ਸਮੇਂ ਦੇ ਲਈ ਰੁਕ ਗਿਆ ਸੀ ਕਿ ਸਰਦਾਰ ਚਰਨਜੀਤ ਸਿੰਘ ਚੰਨੀ ਜਿਹੜੇ ਕਿ ਸਾਬਕਾ ਮੁੱਖ ਮੰਤਰੀ ਨੇ, ਫਿਰ ਕਦੋਂ ਲੋਕਾਂ ਦੇ ਵਿੱਚ ਵਿਚਰਨਗੇ, ਕਦੋਂ ਜਿਹੜਾ ਕਿ ਸਾਡੇ ਮੁੱਦਿਆਂ ਦੀ ਗੱਲ ਕਰਨਗੇ। ਤਾਂ ਸਾਡੇ ਨਾਲ ਅੱਜ ਸਾਬਕਾ ਸੀਐਮ ਮੌਜੂਦ ਨੇ। ਚੰਨੀ ਸਾਹਿਬ ਬਹੁਤ ਸਵਾਗਤ ਆ। ਵਾਹਿਗੁਰੂ ਜੀ ਕਾ ਖਾਲਸਾ। ਧੰਨਵਾਦ। ਜਿਵੇਂ ਮੈਂ ਸ਼ੁਰੂਆਤ ਦੇ ਵਿੱਚ ਕਿਹਾ ਕਿ ਕਲੇਜੇ ਤੀਰ ਵੇਖਣ ਨੂੰ, ਸਿਰ ਤੇ ਤਾਜ ਵੇਖਣ ਨੂੰ ਜਵਾਨਾ ਰੁਕ ਗਿਆ ਏ, ਫਿਰ ਉਹੀ ਪਰਵਾਜ਼ ਵੇਖਣ ਨੂੰ। ਵਾਕਈ ਜਵਾਨਾ ਰੁਕ ਗਿਆ ਸੀ ਇੱਕ ਸਮੇਂ ਦੇ ਲਈ। ਪਰਮਾਤਮਾ ਦੀ ਮੌਜ ਹੁੰਦੀ ਹੈ, ਉਹ ਜਿੱਥੇ ਰੱਖਦਾ ਉੱਥੇ ਬੰਦੇ ਨੂੰ ਰਹਿਣਾ ਚਾਹੀਦਾ। ਤਾਂ ਇੱਕ ਵਾਰ ਜ਼ਰੂਰ ਹਾਰ ਦੇ ਕਾਰਨ ਔਰ ਕੰਮ ਨਹੀਂ ਸੀ ਲੋਕਾਂ ਵਾਸਤੇ, ਲੇਕਿਨ ਮੈਂ ਫਿਰ ਵੀ ਲੋਕਾਂ 'ਚ ਵਿਚਰਦਾ ਰਿਹਾ ਤੇ ਅੱਜ ਫਿਰ ਮੌਕਾ ਲੋਕ ਔਰ ਪਰਮਾਤਮਾ ਵੱਲੋਂ ਦਿੱਤਾ ਜਾ ਰਿਹਾ ਹੈ ਤੇ ਇਲੈਕਸ਼ਨ ਦਾ ਟਿਕਟ ਮਿਲਿਆ। ਜਲੰਧਰ ਵਿੱਚ ਆਇਆ, ਵੱਡਾ ਉਤਸ਼ਾਹ ਜਿਹੜਾ ਹੈ ਲੋਕਾਂ ਦਾ ਦੇਖਣ ਨੂੰ ਮਿਲ ਰਿਹਾ ਇੱਥੇ ਤੇ ਲੋਕ ਆਪ ਉਮੜ ਕੇ ਮੀਟਿੰਗਾਂ ਕਰਾ ਰਹੇ। ਮੇਰੀ ਇਲੈਕਸ਼ਨ ਲੋਕ ਹੀ ਚਲਾ ਰਹੇ, ਮੈਂ ਨਹੀਂ ਚਲਾ ਰਿਹਾ ਤੇ ਵੱਡੇ ਪੱਧਰ ਤੇ ਮੈਨੂੰ ਰੁਝਾਨ ਦਿਖ ਰਿਹਾ। ਚੰਨੀ ਸਾਹਿਬ, ਜਿਹੜਾ ਜਲੰਧਰ ਸੀਟ ਆ ਇਸ ਨੂੰ ਕਾਫੀ ਹੌਟ ਸੀਟ ਮੰਨਿਆ ਗਿਆ। ਜਦੋਂ ਬਾਈ ਇਲੈਕਸ਼ਨ ਹੋਈ ਉਦੋਂ ਚੌਧਰੀ ਪਰਿਵਾਰ ਤੁਹਾਡੇ ਨਾਲ ਹਿੱਕ ਠੋਕ ਕੇ ਖੜਾ ਸੀ। ਚੌਧਰੀ ਪਰਿਵਾਰ ਨੂੰ ਟਿਕਟ ਦਿੱਤੀ ਗਈ। ਇਸ ਵਾਰ ਜਿਹੜਾ ਕਿ ਉਹ ਵੀ ਬਦਲ ਚੁੱਕੇ ਨੇ। ਨਹੀਂ, ਚੌਧਰੀ ਪਰਿਵਾਰ ਦੇ ਨਾਲ ਮੈਂ ਖੜਾ ਸੀ ਇੱਕ ਠੋਕ ਕੇ। ਜਦੋਂ ਉਹਨਾਂ ਨੂੰ ਟਿਕਟ ਮਿਲੀ ਤਾਂ ਉਹਨਾਂ ਨੇ ਮੈਨੂੰ ਕਿਹਾ ਸੀ ਕਿ ਅਸੀਂ ਤੁਹਾਡੇ ਘਰ ਆਉਣਾ ਹੈ ਤੁਹਾਨੂੰ ਕਹਿਣ ਵਾਸਤੇ। ਮੈਂ ਕਿਹਾ ਵੀ ਤੁਹਾਨੂੰ ਆਉਣ ਦੀ ਕੀ ਲੋੜ ਹੈ, ਤੁਹਾਨੂੰ ਪਾਰਟੀ ਨੇ ਟਿਕਟ ਦੇ ਦਿੱਤੀ, ਮੈਂ ਆ ਰਿਹਾ। ਤੇ ਮੈਂ ਇੱਥੇ ਆ ਕੇ ਉਹਨਾਂ ਦੀ ਪੂਰੀ ਮਦਦ ਕੀਤੀ। ਲੇਕਿਨ ਉਹ ਕਿਸੇ ਮੈਨੂੰ ਇਹ ਲੱਗਦਾ ਕਿ ਉਹ ਸਿਰਫ ਇੰਨਾ ਹੀ ਚਾਹੁੰਦੇ ਕਿ ਉਹਨਾਂ ਦੇ ਪਰਿਵਾਰ ਵਿੱਚ ਹੀ ਸਭ ਕੁਝ ਰਹੇ। ਉਹਨਾਂ ਦੇ ਪਰਿਵਾਰ 'ਚ ਇੱਕ MLA ਹੈਗਾ ਤੇ MP ਵੀ ਪਹਿਲਾਂ ਰਿਹਾ ਤੇ ਹੁਣ ਮਾਤਾ ਜੀ ਬਜ਼ੁਰਗ ਵੀ ਹੋ ਗਏ ਹੈ। ਸੋ ਜ਼ਰੂਰੀ ਨਹੀਂ ਸੀ ਕਿ ਉਹਨਾਂ ਨੂੰ ਟਿਕਟ ਮਿਲਦਾ। ਉਹਨਾਂ ਨੂੰ ਇਹ ਰੀਕਨਸਾਈਲ ਕਰਨਾ ਚਾਹੀਦਾ ਸੀ ਤੇ ਅੱਗੇ ਵਧਣਾ ਚਾਹੀਦਾ ਸੀ। ਚੰਨੀ ਸਾਹਿਬ, ਮੌਕੇ ਦੀ ਸਰਕਾਰ ਨੂੰ ਕਿਵੇਂ ਦੇਖਦੇ ਹੋ? ਜਿਹੜੇ ਵੱਡੇ ਵੱਡੇ ਵਾਅਦੇ ਗਰੰਟੀਆਂ ਦੇ ਕੇ ਸਰਕਾਰ ਆਈ, ਉਹ ਗਰੰਟੀਆਂ ਦੇ ਵਿੱਚੋਂ ਕਿੰਨੀਆਂ ਗਰੰਟੀਆਂ ਪੂਰੀਆਂ ਹੋਈਆਂ? ਕਿਉਂਕਿ ਤੁਸੀਂ ਇੱਕ ਚੋਣ ਕੰਪੇਨ ਕਰ ਰਹੇ ਹੋ, ਲੋਕਾਂ ਦੇ ਵਿੱਚ ਵਿਚਰਦੇ ਹੋ। ਪਿਛਲੀ 26 ਜਨਵਰੀ ਨੂੰ ਮੈਂ ਦੇਖਿਆ ਸੀ ਕਿ 26 ਜਨਵਰੀ ਦਾ ਤੇ 15 ਅਗਸਤ ਦਾ ਇੱਕ ਐਸਾ ਦਿਨ ਹੁੰਦਾ ਸੰਵਿਧਾਨ ਦਾ ਜਦੋਂ ਮੁੱਖ ਮੰਤਰੀ ਸਟੇਜ ਤੇ ਖੜ ਕੇ ਆਪਣੀਆਂ ਸਰਕਾਰ ਦੀਆਂ ਉਪਲਬਧੀਆਂ ਗਿਣਾਉਂਦਾ। ਪਰ ਮੁੱਖ ਮੰਤਰੀ ਕੋਲ ਕੋਈ ਸਰਕਾਰ ਦੀ ਉਪਲਬਧੀ ਗਿਣਾਉਣ ਨੂੰ ਹੈ ਹੀ ਨਹੀਂ ਸੀ। ਉਹ ਆਪਣੀ ਉਪਲਬਧੀ ਗਿਣਾਉਣ ਲੱਗ ਗਿਆ। ਕਹਿੰਦਾ ਜੀ ਮੇਰੇ ਖੁਸ਼ੀ ਆਉਣ ਵਾਲੀ ਹੈ। ਉਹ ਯਾਰ ਤੂੰ ਸਰਕਾਰ ਦੀ ਗੱਲ ਕਰ। ਥੋੜੇ ਦਿਨਾਂ ਬਾਅਦ ਉਹਦੇ ਬੱਚਾ ਹੋਇਆ ਤਾਂ ਮੈਨੂੰ ਪੱਤਰਕਾਰ ਕਹਿੰਦੇ ਬਈ ਜੀ ਉਹਨਾਂ ਦੇ ਬੱਚਾ ਹੋਇਆ, ਤੁਹਾਡਾ ਕਿਆ ਕਹਿਣਾ? ਮੈਂ ਕਿਹਾ ਜੀ ਉਹਨਾਂ ਨੇ ਐਲਾਨ ਕੀਤਾ ਸੀ ਕਿ ਬੱਚਾ ਹੋਣਾ ਤੇ ਅੱਜ ਬੱਚਾ ਹੋਇਆ, ਮੈਂ ਉਹਨਾਂ ਨੂੰ ਵਧਾਈ ਦਿੰਦਾ। ਪਰ 2 ਸਾਲ 'ਚ ਪਹਿਲੇ ਹੀ ਐਲਾਨ ਹੈ ਜਿਹੜਾ ਉਹਨਾਂ ਦਾ ਪੂਰਾ ਹੋਇਆ, ਹੋਰ ਤਾਂ ਕੁਝ ਕੀਤਾ ਨਹੀਂ। ਤੁਸੀਂ ਤਾਂ ਮੈਨੂੰ ਦੱਸੋ, ਕਿਸੇ ਪੰਚਾਇਤ ਦੇ ਹੱਥ ਤੇ 5 ਰੁਪਏ ਨਹੀਂ ਰੱਖੇ, ਕਿਸੇ ਕਾਰਪੋਰੇਸ਼ਨ ਨੂੰ ਪੈਸੇ ਨਹੀਂ ਦਿੱਤੇ। ਔਰ ਬਾਹਰ ਕਿਸ ਤਰ੍ਹਾਂ ਕੂੜਾ ਪਿਆ ਜਲੰਧਰ ਦੇ ਵਿੱਚ। ਨਸ਼ਿਆਂ ਦੀ ਇੰਨੀ ਭਰਮਾਰ ਹੋ ਗਈ ਹੈ। ਇਹ ਕਹਿੰਦੇ ਸੀ ਅਸੀਂ ਇਨਕਲਾਬੀ ਹੈ, ਨਸ਼ਾ ਖਤਮ ਕਰ ਦਾਂਗੇ। ਇੱਥੇ ਜਲੰਧਰ ਦੇ ਵਿੱਚ ਸਭ ਤੋਂ ਬੜਾ ਇਸ਼ੂ ਹੀ ਨਸ਼ਿਆਂ ਦਾ ਹੈ। ਮਾਵਾਂ ਭੈਣਾਂ ਬੱਚੇ ਨੌਜਵਾਨ ਮੁੰਡੇ ਮੇਰੇ ਸਾਹਮਣੇ ਖੜੇ ਹੋ ਜਾਂਦੇ ਜੀ ਸਾਡਾ ਨਸ਼ਾ ਖਤਮ ਕਰੋ। ਇਸ ਤਰੀਕੇ ਦੇ ਨਾਲ ਇੱਥੇ ਇਹਨਾਂ ਦੇ ਆਪਣੇ ਲੀਡਰ ਨਸ਼ਾ ਬਕਵਾ ਰਹੇ ਹੈ, ਜਿਹਦੇ ਕਰਕੇ ਇੱਥੇ ਅਰਾਜਕਤਾ ਫੈਲੀ ਹੋਈ ਹੈ। ਲੁੱਟਾਂ ਖੋਹਾਂ ਹੋ ਰਹੀਆਂ ਇੱਥੇ, ਦੜਾ ਸੱਟਾ ਚੱਲਦਾ ਇੱਥੇ, ਲਾਟਰੀ ਦਾ ਸਿਸਟਮ ਚੱਲਦਾ। ਜਿੰਨੀਆਂ ਕੁਰੀਤੀਆਂ ਸਮਾਜ ਦੇ ਵਿੱਚ ਹੋ ਸਕਦੀਆਂ ਉਸ ਤੋਂ ਵੀ ਜ਼ਿਆਦਾ ਇੱਥੇ ਜਲੰਧਰ ਦੇ ਵਿੱਚ ਇਹਨਾਂ ਦੇ ਆਪਣੇ ਲੀਡਰਾਂ ਵੱਲੋਂ ਫੈਲਾਈਆਂ ਜਾ ਰਹੀਆਂ, ਜਿਹਦੇ ਨਾਲ ਲੋਕ ਬੜੇ ਤੰਗ ਹੈ। ਤੇ ਇਸ ਕਰਕੇ ਕਿ ਤੁਸੀਂ ਕਹਿੰਦੇ ਹੋ ਕਿ ਆਮ ਆਦਮੀ ਨੇ ਕੀ ਕੀਤਾ, ਇਹਨਾਂ ਨੇ 2 ਸਾਲ ਦੇ ਵਿੱਚ ਨੁਕਸਾਨ ਕੀਤਾ ਪੰਜਾਬ ਦਾ। 80,000 ਕਰੋੜ ਕਰਜ਼ਾ ਲੈ ਲਿਆ, 1 ਰੁਪਈਆ ਥੱਲੇ ਕਿਤੇ ਲੱਗਿਆ ਵਾ ਨਹੀਂ ਲੱਗਦਾ। ਇਸ ਕਰਕੇ ਇਹਨਾਂ ਨੇ ਸਾਡੇ ਪੈਸੇ ਜਹਾਜ਼ਾਂ ਦੇ ਧੂਏ 'ਚ ਰੋਲਤੇ। ਇਹਨਾਂ ਨੇ ਆਮ ਆਦਮੀ ਪਾਰਟੀ ਦੀ ਮਸ਼ਹੂਰੀਆਂ ਕਰਨ ਵਾਸਤੇ ਸਾਡਾ ਪੈਸਾ ਖਤਮ ਕਰਤਾ। ਇਹ ਲੋਕ ਕਿਸੇ ਤਰ੍ਹਾਂ ਵੀ ਪੰਜਾਬ ਦੇ ਪ੍ਰਸ਼ਾਸਕ ਰਾਜੇ ਜਾਂ ਮੁੱਖ ਮੰਤਰੀ ਰਹਿਣ ਦੇ ਕਾਬਿਲ ਨਹੀਂ ਹੈ। ਜਿਹੜੇ ਕਹਿੰਦੇ ਸੀ ਖੜਾਂਗੇ ਨਾ ਤੇਰੇ ਛੱਡ ਕੇ ਮੈਦਾਨ ਭੱਜ ਗਏ, ਤੁਸੀਂ ਵੀ ਪਿਛਲੀ ਇੰਟਰਵਿਊ ਦੇ ਵਿੱਚ ਇੱਕ ਜ਼ਿਕਰ ਕੀਤਾ। ਤੋ ਕਿਹੜੇ ਬੰਦੇ ਸੀ ਜਿਹੜੇ ਮੈਦਾਨ ਛੱਡ ਕੇ ਭੱਜ ਗਏ? ਨਹੀਂ, ਉਹ ਤਾਂ ਕਿਸੇ ਨੇ ਇਹਦੇ ਬਾਰੇ ਪੁੱਛਿਆ ਸੀ, ਚੌਧਰੀ ਬਾਰੇ ਜਾਂ
ਸਾਡੇ ਅਸਲ ਦੇ ਵਿੱਚ 2-3 ਲੀਡਰ ਜ਼ਰੂਰ ਗਏ ਹੈ, ਵਰਕਰ ਕੋਈ ਨਹੀਂ ਖੜਾ, ਲੋਕ ਉੱਥੇ ਖੜੇ ਹੈ। ਕਹਿੰਦਾ ਉਹ ਮੌਸਮ ਵਾਂਗੂ ਬਦਲ ਗਏ, ਅਸੀਂ ਰੁੱਖਾਂ ਵਾਂਗੂ ਖੜੇ ਰਹੇ। ਲੋਕ ਉਸੇ ਤਰ੍ਹਾਂ ਖੜੇ ਹੈ ਰੁੱਖਾਂ ਵਾਂਗੂ। ਲੋਕ ਪਾਰਟੀ ਦੀ ਮਦਦ ਕਰ ਰਹੇ ਹੈ। ਕਿਸੇ ਲੋਕਾਂ ਨੇ ਸਾਬਤ ਕਰਤਾ ਕਿ ਅਸੀਂ ਤੁਹਾਨੂੰ ਲੀਡਰ ਬਣਾਉਂਦੇ ਹੋ, ਤੁਸੀਂ ਸਾਨੂੰ ਵੋਟਰ ਨਹੀਂ ਬਣਾਉਂਦੇ। ਤੇ ਲੋਕ ਨੇ ਇਹ ਵੀ ਸਾਬਤ ਕਰਤਾ ਕਿ ਜੇ ਤੁਸੀਂ ਬਦਲੋਗੇ ਤਾਂ ਅਸੀਂ ਨਹੀਂ ਬਦਲਦੇ, ਅਸੀਂ ਆਪਣੀ ਪਾਰਟੀ ਔਰ ਸਮਾਜ ਔਰ ਲੋਕਾਂ ਦੀ ਬਿਹਤਰੀ ਵਾਸਤੇ ਖੜੇ ਹਾਂ। ਜਿਵੇਂ ਪੰਜਾਬ ਦੇ ਮੌਸਮ ਬਦਲ ਰਹੇ ਨੇ, ਉਵੇਂ ਜ਼ਿਕਰੀ ਸਿਆਸਤਦਾਨ ਵੀ ਬਦਲ ਰਹੇ ਨੇ। ਤੁਹਾਡੇ ਅਜ਼ੀਜ਼ ਰਹੇ ਦਲਵੀਰ ਸਿੰਘ ਗੋਲਡੀ, ਉਹ ਵੀ ਆਮ ਆਦਮੀ ਪਾਰਟੀ 'ਚ ਚਲੇ ਗਏ। ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਦੇ ਵੱਲੋਂ ਕੱਲ ਇੱਕ ਕੰਪੇਨ ਕਰੀ ਜਾ ਰਹੀ ਸੀ, ਕਹਿ ਰਹੇ ਸੀ ਕਿ ਦੂਜੀਆਂ ਪਾਰਟੀਆਂ ਨੂੰ ਲੀਡਰ ਹੀ ਨਹੀਂ ਮਿਲ ਰਹੇ, ਉਹ ਸਾਡੇ ਤੋਂ ਮੰਗ ਰਹੇ ਨੇ ਲੀਡਰ। ਭਗਵੰਤ ਮਾਨ ਕਹਿ ਰਿਹਾ ਸੀ ਇਹ ਕਹਿੰਦੇ ਛੱਜ ਤਾਂ ਬੋਲੇ, ਛਾਨਣੀ ਵੀ ਬੋਲੇ। ਤੁਸੀਂ ਦੱਸੋ, ਇੱਥੇ ਬਾਈ ਇਲੈਕਸ਼ਨ ਆਈ, ਇਹਨਾਂ ਨੂੰ ਬੰਦਾ ਨਹੀਂ ਮਿਲਿਆ, ਇਹਨਾਂ ਨੇ ਕਾਂਗਰਸ ਚੋਂ ਰਿੰਕੂ ਲਿਆ। ਉਸ ਤੋਂ ਬਾਅਦ ਹੁਣ ਫੇਰ ਰਿੰਕੂ ਇਹਨਾਂ ਨੂੰ ਛੱਡ ਕੇ ਚਲੇ ਗਿਆ, ਫੇਰ ਬੰਦਾ ਨਹੀਂ ਮਿਲਿਆ, ਇਹਨਾਂ ਨੇ ਅਕਾਲੀਆਂ ਚੋਂ ਢੀਨੂ ਲਿਆ। ਆ ਹੁਸ਼ਿਆਰਪੁਰ ਦੇ ਵਿੱਚ ਇਹ ਚੱਬੇਵਾਲ ਨੂੰ ਕਾਂਗਰਸ ਚੋਂ ਲਿਆ ਕੇ ਖੜਾ ਕੀਤਾ ਹੈ। ਫਤਿਹਗੜ੍ਹ ਸਾਹਿਬ ਦੇ ਵਿੱਚ ਕਾਂਗਰਸ ਚੋਂ ਜੀਪੀ ਨੂੰ ਜਾ ਕੇ ਖੜਾ ਕੀਤਾ ਹੈ। ਮੈਂ ਪੁੱਛਣਾ ਚਾਹੁੰਦਾ ਹਾਂ ਕਿ ਬੰਦੇ ਤਾਂ ਤੁਹਾਨੂੰ ਨਹੀਂ ਮਿਲ ਰਹੇ, ਪਰ ਮੈਂ ਇਹ ਵੀ ਪੁੱਛਣਾ ਚਾਹੁੰਦਾ ਕਿ ਜਿਹੜੇ ਇਨਕਲਾਬ ਦੇ ਨਾਅਰੇ ਥੱਲੇ ਨੌਜਵਾਨ ਆਏ ਸੀ ਤੁਹਾਡੇ ਕੋਲ, ਜਿਨ੍ਹਾਂ ਨੇ ਆਪਣੇ ਘਰ ਦਾ ਦਾਅ 'ਤੇ ਲਾਤੇ, ਜਿਨ੍ਹਾਂ ਨੇ ਆਪਣੀ ਸਾਰਾ ਕੁਝ ਦਾਅ 'ਤੇ ਲਾ ਕੇ ਪਾਰਟੀ ਨੂੰ ਇਹ ਸਮਝ ਕੇ ਤਗੜਾ ਕੀਤਾ ਕਿ ਤੁਸੀਂ ਇਨਕਲਾਬੀ ਹੋ, ਉਹਨਾਂ ਨੂੰ ਕਿਉਂ ਨਹੀਂ ਟਿਕਟ? ਕਿਉਂ ਨੌਜਵਾਨਾਂ ਨੂੰ ਤੁਸੀਂ ਬਰਗਲਾ ਕੇ ਪਿੱਛੇ ਤਾਂ ਲਾਇਆ, ਲੇਕਿਨ ਟਿਕਟਾਂ ਨਹੀਂ? ਟਿਕਟਾਂ ਤੁਸੀਂ ਫੇਰ ਬਾਹਰ ਤੋਂ ਲਿਆ ਕੇ ਦਿੰਦੇ ਹੋ। ਤੁਸੀਂ ਪਹਿਲਾਂ ਕਹਿੰਦੇ ਸੀ ਅਸੀਂ ਤਾਂ ਫੜੀ ਵਾਲੇ ਨੂੰ ਵੀ MLA ਮੰਤਰੀ ਬਣਾ ਦਿੰਦੇ, ਹੁਣ ਕਿਉਂ ਨਹੀਂ ਦਿੱਤੀ ਉਹਨਾਂ ਨੂੰ ਟਿਕਟਾਂ ਜਿਹੜੇ ਤੁਹਾਡੇ ਪਿੱਛੇ ਲੱਗੇ ਹੋਏ ਸੀ? ਇਹਨਾਂ ਦੀਆਂ ਇਹ ਕਹਿੰਦੇ ਸੀ ਅਸੀਂ ਕਿਸੇ ਨਾਲ ਅਲਾਇੰਸ ਨਹੀਂ ਕਰਦੇ, ਹੁਣ ਕਾਂਗਰਸ ਨਾਲ ਵੀ ਕੀਤਾ ਹੋਇਆ, ਇਹ ਇੰਡੀਆ ਅਲਾਇੰਸ ਵਿੱਚ ਵੀ ਹੈਗੇ। ਇਹ ਕਹਿੰਦੇ ਸੀ ਅਸੀਂ ਬਾਹਰੋਂ ਬੰਦਾ ਨਹੀਂ ਲਿਆਉਂਦੇ, ਇਹ ਕਹਿੰਦੇ ਸੀ ਅਸੀਂ VIP ਕਲਚਰ ਖਤਮ ਕਰ ਦਾਂਗੇ, ਇਹ ਕਹਿੰਦੇ ਜੀ ਅਸੀਂ ਕਰਪਸ਼ਨ ਨਹੀਂ ਕਰਾਂਗੇ। ਇੱਥੇ ਦੁਨੀਆ ਭਰ ਦੀ ਕਰਪਸ਼ਨ ਹੋ ਰਹੀ, ਦੁਨੀਆ ਭਰ ਦੇ ਨਸ਼ੇ ਵਿਕ ਰਹੇ। ਕਿਹੜੀ ਆਈਡੀਓਲੋਜੀ ਪਰ ਭਗਵੰਤ ਮਾਨ ਖੜਾ ਹੈ? ਕਰ ਕਿਆ ਰਿਹਾ ਹੈ? ਮੈਂ ਪਹਿਲਾਂ ਕਿਹਾ ਸੀ ਸ਼ਰਾਬੀ ਨੂੰ ਤਾਂ ਕੋਈ ਨਿਆਣਾ ਨਹੀਂ ਫੜਾਉਂਦਾ, ਆਪਾਂ ਪੰਜਾਬ ਸਾਂਭੀ ਜਾਂਦੇ ਹਾਂ। ਤੇ ਅੱਜ ਪੰਜਾਬ ਦਾ ਇੰਨਾ ਬੜਾ ਨੁਕਸਾਨ ਹੋ ਗਿਆ, ਪਿਛਲੇ 2 ਸਾਲ ਕਾਲੇ ਅੱਖਰਾਂ 'ਚ ਲਿਖਣ ਵਾਲੇ ਸਾਲ ਬਣ ਗਏ ਆ। ਤੇ ਜੇ ਇਹ ਹੋਰ ਥੋੜ੍ਹੀ ਦੇਰ ਰਹਿ ਗਏ ਤਾਂ ਇਹ ਪੰਜਾਬ ਨੂੰ ਬਿਲਕੁਲ ਮੜੀਆ ਮੇਟ ਕਰ ਦੇਣਗੇ। ਮੈਂ ਇਹ ਦੱਸ ਰਿਹਾ ਤੁਹਾਨੂੰ ਕਿ ਆਹ 4 ਤਰੀਕ ਲੰਘਣੀ ਹੈ, 2 ਮਹੀਨੇ ਦੇ ਵਿੱਚ ਇਹ ਜਿਹੜੀ ਸਰਕਾਰ ਹੈ ਚਲਦੀ ਹੋ ਜਾਣੀ ਹੈ, ਗਿਰ ਜਾਣੀ ਹੈ। ਪੰਜਾਬ ਦੇ ਪੁੱਤਾਂ ਦੇ ਉੱਪਰ NSA ਲੱਗ ਗਈ, ਪੰਜਾਬ ਦੇ ਪੁੱਤਾਂ ਨੂੰ ਡਿਬਰੂਗੜ੍ਹ ਦੇ ਵਿੱਚ ਭੇਜ ਦਿੱਤਾ ਗਿਆ, ਜੇਲ੍ਹਾਂ ਭਰ ਦਿੱਤੀਆਂ ਗਈਆਂ ਲਗਾਤਾਰ। ਮਾਹੌਲ ਫਿਰ ਉਹੀ 84 ਤੋਂ ਲੈ ਕੇ 95 ਤੱਕ ਦਾ ਜੋ ਦੌਰ ਪੰਜਾਬ ਨੇ ਦੇਖਿਆ, ਉਹ ਸਾਹਮਣੇ ਹੂ ਖੜਾ ਕਰ ਦਿੱਤਾ। ਇਹ ਉਸ ਮਾਹੌਲ ਦੇ ਵਿੱਚੋਂ ਕਿਵੇਂ ਗੁਜ਼ਰੇ? ਪੰਜਾਬ ਦੇ ਲੋਕ ਸੱਚੀ ਮੁੱਚੀ ਇਹਨਾਂ ਨੂੰ ਸੱਚੇ ਸਮਝ ਕੇ ਗੱਲਾਂ ਵਿੱਚ ਆ ਗਏ। ਇਹਨਾਂ ਨੇ ਲੋਕਾਂ ਨੂੰ ਬੜਾ ਭਾਰੀ ਧੋਖਾ ਦਿੱਤਾ ਹੈ। ਕਿਸਾਨੀ ਨੂੰ ਇਹ ਕਹਿੰਦਾ ਜੀ ਮੈਂ ਕਿਸਾਨ ਦਾ ਪੁੱਤ ਹੈ, ਤੁਸੀਂ ਮੈਨੂੰ ਜਿਤਾਓ। ਜਿੰਨਾ ਕਿਸਾਨੀ ਦਾ ਨੁਕਸਾਨ ਭਗਵੰਤ ਮਾਨ ਨੇ ਕੀਤਾ ਕਦੇ ਕਿਸੇ ਨੇ ਨਹੀਂ ਕੀਤਾ। 12,000 ਮੁਆਵਜ਼ਾ ਹੁੰਦਾ ਸੀ, ਮੈਂ 2-3 ਮਹੀਨੇ ਮੁੱਖ ਮੰਤਰੀ ਰਿਹਾ, 17,000 ਕਰਕੇ 17,000 ਦਾ ਜਿੰਨਾ ਨਰਮਾ ਮਾਲ ਵਿੱਚ ਖਰਾਬ ਹੋਇਆ ਸੀ ਸਭ ਨੂੰ ਮੁਆਵਜ਼ਾ 17,000 ਪਲੱਸ 10% ਉਹਨਾਂ ਦੇ ਚੋਗਿਆਂ ਨੂੰ ਲੇਬਰ ਨੂੰ ਵੀ ਦਿੱਤਾ। ਤੇ ਇਸ ਬੰਦੇ ਨੇ ਕਿਹਾ ਸੀ ਮੈਂ ਮੁਰਗੀਆਂ ਦੇ ਵੀ ਦੇਵਾਂਗਾ, ਆਂਡਿਆਂ ਦੇ ਵੀ ਦੇਵਾਂਗਾ। 5 ਰੁਪਏ ਕਿਸੇ ਦੇ ਹੱਥ ਤੇ ਮੁਆਵਜ਼ਾ ਨਹੀਂ ਰੱਖਿਆ। ਮੁਆਵਜ਼ਾ 17,000 ਤੋਂ ਘਟਾ ਕੇ 6700 ਕਰਤਾ। ਕਿਸਾਨਾਂ ਦੀ ਉਹ ਕਟਾਈ ਕੀਤੀ ਹੈ ਇਹਨੇ। ਹਰਿਆਣੇ 'ਚੋਂ ਆ ਕੇ ਇੱਧਰ ਗੋਲੀਆਂ ਚਲਾਈਆਂ, ਸਾਡੇ ਕਿਸਾਨ ਮਾਰਿਆ ਗਿਆ, ਸਾਡੇ ਉੱਥੇ ਨੌਜਵਾਨ ਔਰ ਕਿਸਾਨ ਫੱਟੜ ਹੋਏ, ਕਿਸੇ ਤੇ ਇਹਨੇ ਕੋਈ ਕਾਰਵਾਈ ਨਹੀਂ ਕੀਤੀ। ਸਿੱਖੀ ਦੇ ਖਿਲਾਫ ਇਹ ਕਹਿੰਦਾ ਸੀ ਮੈਂ ਸਿੱਖ ਹਾਂ। ਇਹਨੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਗ੍ਰੰਥੀ ਦੱਸਿਆ। ਇਹਨੇ SGPC ਦਾ ਐਕਟ ਅਮੈਂਡ ਕੀਤਾ ਜਿਹੜਾ ਅੱਜ ਤੱਕ ਨਾ ਕਾਂਗਰਸ ਕਰ ਸਕੀ, ਨਾ BJP ਕਰ ਸਕੀ, ਨਾ ਅੰਗਰੇਜ਼ ਕਰ ਸਕੇ। ਔਰ ਇਹ ਸੰਧੀ ਸੀ ਕਿ SGPC ਦਾ ਜਿਹੜਾ 1925 ਦਾ ਸਿੱਖ ਐਕਟ ਹੈ ਉਹਨੂੰ ਤੁਸੀਂ ਅਮੈਂਡ ਨਹੀਂ ਕਰ ਸਕਦੇ ਬਿਨਾਂ ਕੌਨਫੀਡੈਂਸ ਲਏ ਵੇ SGPC ਨੂੰ ਜਾਂ ਸਿੱਖ ਕੌਮ ਨੂੰ। ਇਸ ਨੇ ਲੋਕਾਂ ਦੇ ਨਾਲ ਗਰਦਾਰੀ ਕੀਤੀ, ਸਿੱਖਾਂ ਦੇ ਨਾਲ। ਸਿੱਖਾਂ ਦੇ ਕਾਨੂੰਨ ਨੂੰ ਇਹਨੇ ਅਮੈਂਡ ਕੀਤਾ। ਅਜਿਹੇ ਬੰਦੇ ਨੂੰ ਕਿਆ ਰਗੜ ਕੇ ਫੋੜੇ ਪਰ ਲਾਣਾ? ਕਿੱਧਰ ਦਾ ਇਹ ਸਿੱਖ ਹੈ, ਕਿੱਧਰ ਦਾ ਇਹ ਕਿਸਾਨ ਹੈ? ਇਹ ਦੁਸ਼ਮਣ ਹੈ ਇਹਨਾਂ ਜਮਾਤਾਂ ਦਾ। ਇਸ ਬੰਦੇ ਦਾ ਕਿਆ ਦੀਨ ਧਨ ਮੈਨੂੰ ਨਹੀਂ ਪਤਾ, ਲੇਕਿਨ ਇਹ ਸਿੱਖ ਨਹੀਂ ਹੈ, ਇਹ ਕਿਸਾਨ ਨਹੀਂ ਹੈ, ਇਹ ਪੰਜਾਬ ਵਿਰੋਧੀ ਬੰਦਾ ਹੈ। ਤੁਸੀਂ ਕਹਿ ਰਹੇ ਹੋ ਕਿ ਸਿੱਖ ਨਹੀਂ, ਕਿਸਾਨ ਨਹੀਂ, ਪਰ ਮੁੱਖ ਮੰਤਰੀ ਸਾਹਿਬ ਤਾਂ ਇਹ ਕਹਿੰਦੇ ਨੇ ਕਿ ਅਸੀਂ
ਰਾਤ ਨੂੰ 2-2 ਵਜੇ ਤੱਕ ਮੀਟਿੰਗਾਂ ਕਰਵਾਉਂਦੇ ਰਹੇ ਆ ਕਿਸਾਨਾਂ ਦੀਆਂ। ਅੱਜ ਤੱਕ ਕਿਹੜਾ ਮੁੱਖ ਮੰਤਰੀ ਜਿਹੜਾ ਰਾਤ ਨੂੰ 2-2 ਵਜੇ ਤੱਕ ਉੱਠਦਾ ਰਿਹਾ? ਹਾਲਾਂਕਿ ਅਸੀਂ ਤੁਹਾਨੂੰ ਦੇਖਦੇ ਰਹੇ ਹਾਂ, ਤੁਸੀਂ ਚੱਲਦੇ ਫਿਰਦੇ ਰਹੇ ਹੋਗੇ। ਉਹ ਕਹਿੰਦਾ ਜੀ ਮੈਂ ਵਕੀਲ ਬਣਿਆ, ਇਹੀ ਕਹਿੰਦਾ ਕਿਸਾਨਾਂ ਦਾ। ਇਹੋ ਜਿਹੇ ਮਾੜੇ ਵਕੀਲ ਤੇ ਕਿਆ ਕਰਾਉਣਾ ਹੈ ਜਿਹੜਾ ਸਾਰੇ ਕੇਸ ਹਾਰ ਜਾਵੇ? ਉਹ ਇਹੋ ਜਿਹੇ ਵਕੀਲ ਨੂੰ ਕਰਨਾ ਚਾਹੀਦਾ ਹੈ। ਅਜਿਹੇ ਮੀਡੀਏਟਰ, ਇਹੋ ਜਿਹੇ ਲੀਡਰ ਤੋਂ ਕਿਆ ਕਰਾਉਣਾ ਜਿਹੜਾ ਆਪਣੇ ਬੰਦਿਆਂ ਪਰ ਤਾਂ ਚਲਵਾਵੇ ਗੋਲੀਆਂ, ਉਹਨਾਂ ਨੂੰ ਕਰੇ ਫੱਟੜ, ਉਹਨਾਂ ਪਰ ਅਥਰੂ ਗੈਸ ਚੱਲੇ ਤੇ ਦੂਜਿਆਂ ਤੇ ਕੋਈ ਕਾਰਵਾਈ ਨਾ ਬਾਈ ਨਾ ਕਰੇ। ਅਜੇ ਜਿਹੜਾ ਜਲੰਧਰ ਸੀਟ ਆ, ਇਸ ਨੂੰ ਕਾਫੀ ਹੌਟ ਸੀਟ ਮੰਨਿਆ ਗਿਆ। ਜਦੋਂ ਬਾਈ ਇਲੈਕਸ਼ਨ ਹੋਈ ਉਦੋਂ ਚੌਧਰੀ ਪਰਿਵਾਰ ਤੁਹਾਡੇ ਨਾਲ ਹਿੱਕ ਠੋਕ ਕੇ ਖੜਾ ਸੀ। ਚੌਧਰੀ ਪਰਿਵਾਰ ਨੂੰ ਟਿਕਟ ਦਿੱਤੀ ਗਈ। ਇਸ ਵਾਰ ਜਿਹੜਾ ਕਿ ਉਹ ਵੀ ਬਦਲ ਚੁੱਕੇ ਨੇ। ਨਹੀਂ, ਚੌਧਰੀ ਪਰਿਵਾਰ ਦੇ ਨਾਲ ਮੈਂ ਖੜਾ ਸੀ ਇੱਕ ਠੋਕ ਕੇ ਜਦੋਂ ਉਹਨਾਂ ਨੂੰ ਟਿਕਟ ਮਿਲੀ। ਇਹਨਾਂ ਮੌਕੇ ਦੀ ਸਰਕਾਰ ਨੂੰ ਕਿਵੇਂ ਦੇਖਦੇ ਹੋ? ਜਿਹੜੇ ਵੱਡੇ ਵੱਡੇ ਵਾਅਦੇ ਗਰੰਟੀਆਂ ਦੇ ਕੇ ਸਰਕਾਰ ਆਈ, ਉਹ ਗਰੰਟੀਆਂ ਦੇ ਵਿੱਚੋਂ ਕਿੰਨੀਆਂ ਗਰੰਟੀਆਂ ਪੂਰੀਆਂ ਹੋਈਆਂ? ਕਿਉਂਕਿ ਤੁਸੀਂ ਇੱਕ ਚੋਣ ਕੰਪੇਨ ਕਰ ਰਹੇ ਹੋ, ਲੋਕਾਂ ਦੇ ਵਿੱਚ ਵਿਚਰਦੇ ਹੋ। 26 ਜਨਵਰੀ ਦਾ ਤੇ 15 ਅਗਸਤ ਦਾ ਇੱਕ ਐਸਾ ਦਿਨ ਹੁੰਦਾ ਸੰਵਿਧਾਨ ਦਾ ਜਦੋਂ ਮੁੱਖ ਮੰਤਰੀ ਸਟੇਜ ਤੇ ਖੜ ਕੇ ਆਪਣੀਆਂ ਸਰਕਾਰ ਦੀਆਂ ਉਪਲਬਧੀਆਂ ਗਿਣਾਉਂਦਾ ਹੈ। ਪਰ ਮੁੱਖ ਮੰਤਰੀ ਕੋਲ ਕੋਈ ਸਰਕਾਰ ਦੀ ਉਪਲਬਧੀ ਗਿਣਾਉਣ ਨੂੰ ਹੈ ਹੀ ਨਹੀਂ ਸੀ। ਉਹ ਆਪਣੀ ਉਪਲਬਧੀ ਗਿਣਾਉਣ ਲੱਗ ਗਿਆ। ਕਹਿੰਦਾ ਜੀ ਮੇਰੇ ਖੁਸ਼ੀ ਆਉਣ ਵਾਲੀ ਹੈ। ਉਹ ਯਾਰ ਤੂੰ ਸਰਕਾਰ ਦੀ ਗੱਲ ਕਰ। ਥੋੜੇ ਦਿਨਾਂ ਬਾਅਦ ਉਹਦੇ ਬੱਚਾ ਹੋਇਆ ਤਾਂ ਮੈਨੂੰ ਪੱਤਰਕਾਰ ਕਹਿੰਦੇ ਬਈ ਜੀ ਇਹਨਾਂ ਦੇ ਬੱਚਾ ਹੋਇਆ, ਤੁਹਾਡਾ ਕੀ ਕਹਿਣਾ? ਮੈਂ ਕਿਹਾ ਜੀ ਉਹਨਾਂ ਨੇ ਐਲਾਨ ਕੀਤਾ ਸੀ ਕਿ ਬੱਚਾ ਹੋਣਾ ਹੈ ਤੇ ਅੱਜ ਬੱਚਾ ਹੋਇਆ। ਮੈਂ ਉਹਨਾਂ ਨੂੰ ਵਧਾਈ ਦਿੰਦਾ, ਪਰ 2 ਸਾਲ ਤੋਂ ਪਹਿਲੇ ਹੀ ਐਲਾਨ ਹੈ ਜਿਹੜਾ ਉਹਨਾਂ ਦਾ ਪੂਰਾ ਹੋਇਆ, ਹੋਰ ਤਾਂ ਕੁਝ ਕੀਤਾ ਨਹੀਂ। ਕਿ ਤੁਸੀਂ ਕਹਿੰਦੇ ਹੋ ਕਿ ਆਮ ਆਦਮੀ ਨੇ ਕੀ ਕੀਤਾ? ਇਹਨਾਂ ਨੇ 2 ਸਾਲ ਦੇ ਵਿੱਚ ਨੁਕਸਾਨ ਕੀਤਾ ਪੰਜਾਬ ਦਾ। 80,000 ਕਰੋੜ ਕਰਜ਼ਾ ਲੈ ਲਿਆ, 1 ਰੁਪਈਆ ਥੱਲੇ ਕਿਤੇ ਲੱਗਿਆ ਵਾ ਨਹੀਂ ਲੱਗਦਾ। ਇਸ ਕਰਕੇ ਇਹਨਾਂ ਨੇ ਸਾਡੇ ਪੈਸੇ ਜਹਾਜ਼ਾਂ ਦੇ ਧੂਏ 'ਚ ਰੋਲਤੇ। ਇਹਨਾਂ ਨੇ ਆਮ ਆਦਮੀ ਪਾਰਟੀ ਦੀ ਮਸ਼ਹੂਰੀਆਂ ਕਰਨ ਵਾਸਤੇ ਸਾਡਾ ਪੈਸਾ ਖਤਮ ਕਰਤਾ। ਇਹ ਲੋਕ ਕਿਸੇ ਤਰ੍ਹਾਂ ਵੀ ਪੰਜਾਬ ਦੇ ਪ੍ਰਸ਼ਾਸਕ ਰਾਜੇ ਜਾਂ ਮੁੱਖ ਮੰਤਰੀ ਰਹਿਣ ਦੇ ਕਾਬਿਲ ਨਹੀਂ ਹੈ। ਜਿਹੜੇ ਕਹਿੰਦੇ ਸੀ ਖੜਾਂਗੇ ਨਾ ਤੇਰੇ ਛੱਡ ਕੇ ਮੈਦਾਨ ਭੱਜ ਗਏ, ਤੁਸੀਂ ਵੀ ਪਿਛਲੀ ਇੰਟਰਵਿਊ ਦੇ ਵਿੱਚ ਇੱਕ ਜ਼ਿਕਰ ਕੀਤਾ। ਉਹ ਕਿਹੜੇ ਬੰਦੇ ਸੀ ਜਿਹੜੇ ਮੈਦਾਨ ਛੱਡ ਕੇ ਭੱਜ ਗਏ? ਮੌਸਮ ਵਾਂਗੂ ਬਦਲ ਗਏ, ਅਸੀਂ ਰੁੱਖਾਂ ਵਾਂਗੂ ਖੜੇ ਰਹੇ। ਲੋਕ ਉਸੇ ਤਰ੍ਹਾਂ ਖੜੇ ਆ ਰੁੱਖਾਂ ਵਾਂਗੂ। ਲੋਕ ਪਾਰਟੀ ਦੀ ਮਦਦ ਕਰ ਰਹੇ ਆ। ਜਿਵੇਂ ਪੰਜਾਬ ਦੇ ਮੌਸਮ ਬਦਲ ਰਹੇ ਨੇ, ਉਵੇਂ ਜ਼ਿਕਰੀ ਸਿਆਸਤਦਾਨ ਵੀ ਬਦਲ ਰਹੇ ਨੇ। ਤੁਹਾਡੇ ਅਜ਼ੀਜ਼ ਰਹੇ ਦਲਵੀਰ ਸਿੰਘ ਗੋਲਡੀ, ਉਹ ਵੀ ਆਮ ਆਦਮੀ ਪਾਰਟੀ ਚਲੇ ਗਏ। ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਦੇ ਵੱਲੋਂ ਕੱਲ ਇੱਕ ਕੰਪੇਨ ਕਰੀ ਜਾ ਰਹੀ ਸੀ, ਕਹਿ ਰਹੇ ਸੀ ਕਿ ਦੂਜੀਆਂ ਪਾਰਟੀਆਂ ਨੂੰ ਲੀਡਰ ਹੀ ਨਹੀਂ ਮਿਲ ਰਹੇ, ਉਹ ਸਾਡੇ ਤੋਂ ਮੰਗ ਰਹੇ ਨੇ ਲੀਡਰ। ਕਹਿੰਦੇ ਛੱਜ ਤਾਂ ਬੋਲੇ, ਛਾਨਣੇ ਵੀ ਬੋਲੇ। ਤੁਸੀਂ ਦੱਸੋ, ਇੱਥੇ ਬਾਈ ਇਲੈਕਸ਼ਨ ਆਈ, ਇਹਨਾਂ ਨੂੰ ਬੰਦਾ ਨਹੀਂ ਮਿਲਿਆ, ਇਹਨਾਂ ਨੇ ਕਾਂਗਰਸ ਚੋਂ ਰਿੰਕੂ ਲਿਆ। ਉਸ ਤੋਂ ਬਾਅਦ ਹੁਣ ਫੇਰ ਰਿੰਕੂ ਇਹਨਾਂ ਨੂੰ ਛੱਡ ਕੇ ਚਲੇ ਗਿਆ, ਫੇਰ ਬੰਦਾ ਨਹੀਂ ਮਿਲਿਆ, ਇਹਨਾਂ ਨੇ ਅਕਾਲੀਆਂ ਚੋਂ ਰਿੰਕੂ ਲਿਆ। ਮੈਂ ਪਹਿਲਾਂ ਕਿਹਾ ਸੀ ਸ਼ਰਾਬੀ ਨੂੰ ਤਾਂ ਕੋਈ ਨਿਆਣਾ ਨਹੀਂ ਫੜਾਉਂਦਾ, ਆਪਾਂ ਪੰਜਾਬ ਸਾਂਭੀ ਜਾਂਦੇ ਆ। ਤੇ ਅੱਜ ਪੰਜਾਬ ਦਾ ਇੰਨਾ ਬੜਾ ਨੁਕਸਾਨ ਹੋ ਗਿਆ। ਪਿਛਲੇ 2 ਸਾਲ ਕਾਲੇ ਅੱਖਰਾਂ 'ਚ ਲਿਖਣ ਵਾਲੇ ਸਾਲ ਬਣ ਗਏ ਆ। ਤੇ ਜੇ ਇਹ ਹੋਰ ਥੋੜੀ ਦੇਰ ਰਹਿ ਗਏ ਤਾਂ ਇਹ ਪੰਜਾਬ ਨੂੰ ਬਿਲਕੁਲ ਮੜੀਆ ਮੀਟ ਕਰ ਦੇਣਗੇ। ਇਹਨਾਂ ਨੇ ਲੋਕਾਂ ਨੂੰ ਬੜਾ ਭਾਰੀ ਧੋਖਾ ਦਿੱਤਾ ਹੈ। ਕਿਸਾਨੀ ਨੂੰ ਇਹ ਕਹਿੰਦਾ ਜੀ ਮੈਂ ਕਿਸਾਨ ਦਾ ਪੁੱਤ ਹਾਂ, ਤੁਸੀਂ ਮੈਨੂੰ ਜਿਤਾਓ। ਜਿੰਨਾ ਕਿਸਾਨੀ ਦਾ ਨੁਕਸਾਨ ਭਗਵੰਤ ਮਾਨ ਨੇ ਕੀਤਾ ਕਦੇ ਕਿਸੇ ਨੇ ਨਹੀਂ ਕੀਤਾ। ਤੇ ਇਸ ਬੰਦੇ ਨੇ ਕਿਹਾ ਸੀ ਮੈਂ ਮੁਰਗੀਆਂ ਦੇ ਵੀ ਦੇਵਾਂਗਾ, ਆਂਡਿਆਂ ਦੇ ਵੀ ਦੇਵਾਂਗਾ। 5 ਰੁਪਏ ਕਿਸੇ ਦੇ ਹੱਥ ਦੇ ਮੁਆਵਜ਼ਾ ਨਹੀਂ ਰੱਖਿਆ। ਮੁਆਵਜ਼ਾ 17,000 ਤੋਂ ਘਟਾ ਕੇ 6700 ਕਰਤਾ। ਸਿੱਖੀ ਦੇ ਖਿਲਾਫ ਇਹ ਕਹਿੰਦਾ ਸੀ ਮੈਂ ਸਿੱਖ ਹਾਂ। ਇਹਨੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਗ੍ਰੰਥੀ ਦੱਸਿਆ। ਸਿੱਖਾਂ ਦੇ ਕਾਨੂੰਨ ਨੂੰ ਇਹਨੇ ਅਮੈਂਡ ਕੀਤਾ। ਅਜਿਹੇ ਬੰਦੇ ਨੂੰ ਕਿਆ ਰਗੜ ਕੇ ਫੋੜੇ ਪਰ ਲਾਣਾ? ਕਿੱਧਰ ਦਾ ਇਹ ਸਿੱਖ ਹੈ? ਸਿਰ ਤੇ ਤਾਜ ਵੇਖਣ ਨੂੰ ਜਵਾਨਾ ਰੁਕ ਗਿਆ ਏ, ਫਿਰ ਉਹੀ ਪਰਵਾਜ਼ ਵੇਖਣ ਨੂੰ। ਤਾਂ ਵਾਕਈ ਜਿਹੜਾ ਕਿ ਜਵਾਨਾ ਇੱਕ ਸਮੇਂ ਦੇ ਲਈ ਰੁਕ ਗਿਆ ਸੀ ਕਿ ਸਰਦਾਰ ਚਰਨਜੀਤ ਸਿੰਘ ਚੰਨੀ ਜਿਹੜੇ ਕਿ ਸਾਬਕਾ ਮੁੱਖ ਮੰਤਰੀ ਨੇ, ਫਿਰ ਕਦੋਂ ਲੋਕਾਂ ਦੇ ਵਿੱਚ ਵਿਚਰਨਗੇ, ਕਦੋਂ ਜਿਹੜਾ ਕਿ ਸਾਡੇ ਮੁੱਦਿਆਂ ਦੀ ਗੱਲ ਕਰਨਗੇ। ਤਾਂ ਸਾਡੇ ਨਾਲ ਅੱਜ ਸਾਬਕਾ ਸੀਐਮ ਮੌਜੂਦ ਨੇ। ਚੰਨੀ ਸਾਹਿਬ ਬਹੁਤ ਸਵਾਗਤ ਆ। ਵਾਹਿਗੁਰੂ ਜੀ ਕਾ ਖਾਲਸਾ। ਧੰਨਵਾਦ। ਜਿਵੇਂ ਮੈਂ ਸ਼ੁਰੂਆਤ ਦੇ ਵਿੱਚ ਕਿਹਾ ਕਿ ਕਲੇਜੇ ਤੀਰ ਵੇਖਣ ਨੂੰ, ਸਿਰ ਤੇ ਤਾਜ ਵੇਖਣ ਨੂੰ ਜਵਾਨਾ ਰੁਕ ਗਿਆ ਏ, ਫਿਰ ਉਹੀ ਪਰਵਾਜ਼ ਵੇਖਣ ਨੂੰ। ਵਾਕਈ ਜਵਾਨਾ ਰੁਕ ਗਿਆ। ਪਰਮਾਤਮਾ ਤੇ ਰੱਖਦਾ ਉੱਥੇ ਬੰਦੇ ਨੂੰ ਰਹਿਣਾ ਚਾਹੀਦਾ। ਤਾਂ ਇੱਕ ਵਾਰ ਜ਼ਰੂਰ ਹਾਰ ਦੇ ਕਾਰਨ ਔਰ ਕੰਮ ਨਹੀਂ ਸੀ ਲੋਕਾਂ ਵਾਸਤੇ, ਲੇਕਿਨ ਮੈਂ ਫਿਰ ਵੀ ਲੋਕਾਂ 'ਚ ਵਿਚਰਦਾ ਰਿਹਾ
ਤੇ ਅੱਜ ਫੇਰ ਮੌਕਾ ਲੋਕ ਔਰ ਪ੍ਰਮਾਤਮਾ ਵੱਲੋਂ ਦਿੱਤਾ ਜਾ ਰਿਹਾ ਹੈ ਤੇ ਇਲੈਕਸ਼ਨ ਦਾ ਟਿਕਟ ਮਿਲਿਆ। ਜਲੰਧਰ ਵਿੱਚ ਆਇਆ, ਵੱਡਾ ਉਤਸ਼ਾਹ ਜਿਹੜਾ ਹੈ ਲੋਕਾਂ ਦਾ ਦੇਖਣ ਨੂੰ ਮਿਲ ਰਿਹਾ ਇੱਥੇ ਤੇ ਲੋਕ ਆਪ ਉਮੜ ਕੇ ਮੀਟਿੰਗਾਂ ਕਰਾ ਰਹੇ। ਮੇਰੀ ਇਲੈਕਸ਼ਨ ਲੋਕ ਹੀ ਚਲਾ ਰਹੇ ਆ, ਮੈਂ ਨਹੀਂ ਚਲਾ ਰਿਹਾ ਤੇ ਵੱਡੇ ਪੱਧਰ ਤੇ ਮੈਨੂੰ ਰੁਝਾਨ ਦਿਖ ਰਿਹਾ। ਚੰਨੀ ਸਾਹਿਬ, ਜਿਹੜਾ ਜਲੰਧਰ ਸੀਟ ਆ ਇਸ ਨੂੰ ਕਾਫੀ ਹੌਟ ਸੀਟ ਮੰਨਿਆ ਗਿਆ। ਜਦੋਂ ਬਾਈ ਇਲੈਕਸ਼ਨ ਹੋਈ ਉਦੋਂ ਚੌਧਰੀ ਪਰਿਵਾਰ ਤੁਹਾਡੇ ਨਾਲ ਹਿੱਕ ਠੋਕ ਕੇ ਖੜਾ ਸੀ, ਚੌਧਰੀ ਪਰਿਵਾਰ ਨੂੰ ਟਿਕਟ ਦਿੱਤੀ ਗਈ। ਇਸ ਵਾਰ ਜਿਹੜਾ ਕਿ ਉਹ ਵੀ ਬਦਲ ਚੁੱਕੇ ਨੇ। ਨਹੀਂ, ਚੌਧਰੀ ਪਰਿਵਾਰ ਦੇ ਨਾਲ ਮੈਂ ਖੜਾ ਸੀ ਇੱਕ ਠੋਕ ਕੇ। ਜਦੋਂ ਉਹਨਾਂ ਨੂੰ ਟਿਕਟ ਮਿਲੀ ਤਾਂ ਉਹਨਾਂ ਨੇ ਮੈਨੂੰ ਕਿਹਾ ਸੀ ਕਿ ਅਸੀਂ ਤੁਹਾਡੇ ਘਰ ਆਉਣਾ ਹੈ ਤੁਹਾਨੂੰ ਕਹਿਣ ਵਾਸਤੇ। ਮੈਂ ਕਿਹਾ ਵੀ ਤੁਹਾਨੂੰ ਆਉਣ ਦੀ ਕੀ ਲੋੜ ਹੈ, ਤੁਹਾਨੂੰ ਪਾਰਟੀ ਨੇ ਟਿਕਟ ਦੇ ਦਿੱਤੀ, ਮੈਂ ਆ ਰਿਹਾ। ਤੇ ਮੈਂ ਇੱਥੇ ਆ ਕੇ ਉਹਨਾਂ ਦੀ ਪੂਰੀ ਮਦਦ ਕੀਤੀ। ਲੇਕਿਨ ਉਹ ਕਿਸੇ ਮੈਨੂੰ ਇਹ ਲੱਗਦਾ ਕਿ ਉਹ ਸਿਰਫ ਇੰਨਾ ਹੀ ਚਾਹੁੰਦੇ ਕਿ ਉਹਨਾਂ ਦੇ ਪਰਿਵਾਰ ਵਿੱਚ ਹੀ ਸਭ ਕੁਝ ਰਹੇ। ਉਹਨਾਂ ਦੇ ਪਰਿਵਾਰ 'ਚ ਇੱਕ MLA ਹੈਗਾ ਤੇ MP ਵੀ ਪਹਿਲਾਂ ਰਿਹਾ ਤੇ ਹੁਣ ਮਾਤਾ ਜੀ ਬਜ਼ੁਰਗ ਵੀ ਹੋ ਗਏ ਹੈ। ਸੋ ਜ਼ਰੂਰੀ ਨਹੀਂ ਸੀ ਕਿ ਉਹਨਾਂ ਨੂੰ ਟਿਕਟ ਮਿਲਦਾ। ਉਹਨਾਂ ਨੂੰ ਇਹ ਰੀਕਨਸਾਈਲ ਕਰਨਾ ਚਾਹੀਦਾ ਸੀ ਤੇ ਅੱਗੇ ਵਧਣਾ ਚਾਹੀਦਾ ਸੀ। ਚੰਨੀ ਸਾਹਿਬ, ਮੌਕੇ ਦੀ ਸਰਕਾਰ ਨੂੰ ਕਿਵੇਂ ਦੇਖਦੇ ਹੋ? ਜਿਹੜੇ ਵੱਡੇ ਵੱਡੇ ਵਾਅਦੇ ਗਰੰਟੀਆਂ ਦੇ ਕੇ ਸਰਕਾਰ ਆਈ, ਉਹ ਗਰੰਟੀਆਂ ਦੇ ਵਿੱਚੋਂ ਕਿੰਨੀਆਂ ਗਰੰਟੀਆਂ ਪੂਰੀਆਂ ਹੋਈਆਂ? ਕਿਉਂਕਿ ਤੁਸੀਂ ਇੱਕ ਚੋਣ ਕੈਂਪੇਨ ਕਰ ਰਹੇ ਹੋ, ਲੋਕਾਂ ਦੇ ਵਿੱਚ ਵਿਚਰਦੇ ਹੋ। ਪਿਛਲੀ 26 ਜਨਵਰੀ ਨੂੰ ਮੈਂ ਦੇਖਿਆ ਸੀ ਕਿ 26 ਜਨਵਰੀ ਦਾ ਤੇ 15 ਅਗਸਤ ਦਾ ਇੱਕ ਐਸਾ ਦਿਨ ਹੁੰਦਾ ਸੰਵਿਧਾਨ ਦਾ ਜਦੋਂ ਮੁੱਖ ਮੰਤਰੀ ਸਟੇਜ ਤੇ ਖੜ ਕੇ ਆਪਣੀਆਂ ਸਰਕਾਰ ਦੀਆਂ ਉਪਲਬਧੀਆਂ ਗਿਣਾਉਂਦਾ ਹੈ। ਪਰ ਮੁੱਖ ਮੰਤਰੀ ਕੋਲ ਕੋਈ ਸਰਕਾਰ ਦੀ ਉਪਲਬਧੀ ਗਿਣਾਉਣ ਨੂੰ ਹੈ ਹੀ ਨਹੀਂ ਸੀ। ਉਹ ਆਪਣੀ ਉਪਲਬਧੀ ਗਿਣਾਉਣ ਲੱਗ ਗਿਆ। ਕਹਿੰਦਾ ਜੀ ਮੇਰੇ ਖੁਸ਼ੀ ਆਉਣ ਵਾਲੀ ਹੈ। ਉਹ ਯਾਰ ਤੂੰ ਸਰਕਾਰ ਦੀ ਗੱਲ ਕਰ। ਥੋੜੇ ਦਿਨਾਂ ਬਾਅਦ ਉਹਦੇ ਬੱਚਾ ਹੋਇਆ ਤਾਂ ਮੈਨੂੰ ਪੱਤਰਕਾਰ ਕਹਿੰਦੇ ਬਈ ਜੀ ਉਹਨਾਂ ਦੇ ਬੱਚਾ ਹੋਇਆ, ਤੁਹਾਡਾ ਕਿਆ ਕਹਿਣਾ? ਮੈਂ ਕਿਹਾ ਜੀ ਉਹਨਾਂ ਨੇ ਐਲਾਨ ਕੀਤਾ ਸੀ ਕਿ ਬੱਚਾ ਹੋਣਾ ਤੇ ਅੱਜ ਬੱਚਾ ਹੋਇਆ, ਮੈਂ ਉਹਨਾਂ ਨੂੰ ਵਧਾਈ ਦਿੰਦਾ। ਪਰ 2 ਸਾਲ 'ਚ ਪਹਿਲੇ ਹੀ ਐਲਾਨ ਹੈ ਜਿਹੜਾ ਉਹਨਾਂ ਦਾ ਪੂਰਾ ਹੋਇਆ, ਹੋਰ ਤਾਂ ਕੁਝ ਕੀਤਾ ਨਹੀਂ। ਤੁਸੀਂ ਤਾਂ ਮੈਨੂੰ ਦੱਸੋ, ਕਿਸੇ ਪੰਚਾਇਤ ਦੇ ਹੱਥ ਤੇ 5 ਰੁਪਏ ਨਹੀਂ ਰੱਖੇ, ਕਿਸੇ ਕਾਰਪੋਰੇਸ਼ਨ ਨੂੰ ਪੈਸੇ ਨਹੀਂ ਦਿੱਤੇ। ਔਰ ਬਾਹਰ ਕਿਸ ਤਰ੍ਹਾਂ ਕੂੜਾ ਪਿਆ ਜਲੰਧਰ ਦੇ ਵਿੱਚ। ਨਸ਼ਿਆਂ ਦੀ ਇੰਨੀ ਭਰਮਾਰ ਹੋ ਗਈ ਹੈ। ਇਹ ਕਹਿੰਦੇ ਸੀ ਅਸੀਂ ਇਨਕਲਾਬੀ ਹੈ, ਨਸ਼ਾ ਖਤਮ ਕਰ ਦਾਂਗੇ। ਇੱਥੇ ਜਲੰਧਰ ਦੇ ਵਿੱਚ ਸਭ ਤੋਂ ਬੜਾ ਇਸ਼ੂ ਹੀ ਨਸ਼ਿਆਂ ਦਾ ਹੈ। ਮਾਵਾਂ ਭੈਣਾਂ ਬੱਚੇ ਨੌਜਵਾਨ ਮੁੰਡੇ ਮੇਰੇ ਸਾਹਮਣੇ ਖੜੇ ਹੋ ਜਾਂਦੇ ਜੀ ਸਾਡਾ ਨਸ਼ਾ ਖਤਮ ਕਰੋ। ਇਸ ਤਰੀਕੇ ਦੇ ਨਾਲ ਇੱਥੇ ਇਹਨਾਂ ਦੇ ਆਪਣੇ ਲੀਡਰ ਨਸ਼ਾ ਵੇਚ ਬਕਵਾ ਰਹੇ ਹੈ, ਜਿਹਦੇ ਕਰਕੇ ਇੱਥੇ ਅਰਾਜਕਤਾ ਫੈਲੀ ਹੋਈ ਹੈ। ਲੁੱਟਾਂ ਖੋਹਾਂ ਹੋ ਰਹੀਆਂ ਇੱਥੇ, ਦੜਾ ਸੱਟਾ ਚੱਲਦਾ ਇੱਥੇ, ਲਾਟਰੀ ਦਾ ਸਿਸਟਮ ਚੱਲਦਾ। ਜਿੰਨੀਆਂ ਕੁਰੀਤੀਆਂ ਸਮਾਜ ਦੇ ਵਿੱਚ ਹੋ ਸਕਦੀਆਂ ਉਸ ਤੋਂ ਵੀ ਜ਼ਿਆਦਾ ਇੱਥੇ ਜਲੰਧਰ ਦੇ ਵਿੱਚ ਇਹਨਾਂ ਦੇ ਆਪਣੇ ਲੀਡਰਾਂ ਵੱਲੋਂ ਫੈਲਾਈਆਂ ਜਾ ਰਹੀਆਂ, ਜਿਹਦੇ ਨਾਲ ਲੋਕ ਬੜੇ ਤੰਗ ਹੈ। ਤੇ ਇਸ ਕਰਕੇ ਕਿ ਤੁਸੀਂ ਕਹਿੰਦੇ ਹੋ ਕਿ ਆਮ ਆਦਮੀ ਨੇ ਕੀ ਕੀਤਾ, ਇਹਨਾਂ ਨੇ 2 ਸਾਲ ਦੇ ਵਿੱਚ ਨੁਕਸਾਨ ਕੀਤਾ ਪੰਜਾਬ ਦਾ। 80,000 ਕਰੋੜ ਕਰਜ਼ਾ ਲੈ ਲਿਆ, 1 ਰੁਪਈਆ ਥੱਲੇ ਕਿਤੇ ਲੱਗਿਆ ਵਾ ਨਹੀਂ ਲੱਗਦਾ। ਇਸ ਕਰਕੇ ਇਹਨਾਂ ਨੇ ਸਾਡੇ ਪੈਸੇ ਜਹਾਜ਼ਾਂ ਦੇ ਧੂਏ 'ਚ ਰੋਲਤੇ। ਇਹਨਾਂ ਨੇ ਆਮ ਆਦਮੀ ਪਾਰਟੀ ਦੀ ਮਸ਼ਹੂਰੀਆਂ ਕਰਨ ਵਾਸਤੇ ਸਾਡਾ ਪੈਸਾ ਖਤਮ ਕਰਤਾ। ਇਹ ਲੋਕ ਕਿਸੇ ਤਰ੍ਹਾਂ ਵੀ ਪੰਜਾਬ ਦੇ ਪ੍ਰਸ਼ਾਸਕ ਰਾਜੇ ਜਾਂ ਮੁੱਖ ਮੰਤਰੀ ਰਹਿਣ ਦੇ ਕਾਬਿਲ ਨਹੀਂ ਹੈ। ਜਿਹੜੇ ਕਹਿੰਦੇ ਸੀ ਖੜਾਂਗੇ ਨਾ ਤੇਰੇ ਛੱਡ ਕੇ ਮੈਦਾਨ ਭੱਜ ਗਏ, ਤੁਸੀਂ ਵੀ ਪਿਛਲੀ ਇੰਟਰਵਿਊ ਦੇ ਵਿੱਚ ਇੱਕ ਜ਼ਿਕਰ ਕੀਤਾ, ਤਾਂ ਕਿਹੜੇ ਬੰਦੇ ਸੀ ਜਿਹੜੇ ਮੈਦਾਨ ਛੱਡ ਕੇ ਭੱਜ ਗਏ? ਨਹੀਂ, ਉਹ ਤਾਂ ਕਿਸੇ ਨੇ ਇਹਦੇ ਬਾਰੇ ਪੁੱਛਿਆ ਸੀ, ਚੌਧਰੀ ਬਾਰੇ ਜਾਂ ਸਾਡੇ ਅਸਲ ਦੇ ਵਿੱਚ 2-3 ਲੀਡਰ ਜ਼ਰੂਰ ਗਏ ਹੈ, ਵਰਕਰ ਕੋਈ ਨਹੀਂ ਖੜਾ, ਲੋਕ ਉੱਥੇ ਹੀ ਖੜੇ ਹੈ। ਕਹਿੰਦਾ ਉਹ ਮੌਸਮ ਵਾਂਗੂ ਬਦਲ ਗਏ, ਅਸੀਂ ਰੁੱਖਾਂ ਵਾਂਗੂ ਖੜੇ ਰਹੇ। ਲੋਕ ਉਸੇ ਤਰ੍ਹਾਂ ਖੜੇ ਹੈ ਰੁੱਖਾਂ ਵਾਂਗੂ। ਲੋਕ ਪਾਰਟੀ ਦੀ ਮਦਦ ਕਰ ਰਹੇ ਹੈ। ਕਿਸੇ ਲੋਕਾਂ ਨੇ ਸਾਬਤ ਕਰਤਾ ਕਿ ਅਸੀਂ ਤੁਹਾਨੂੰ ਲੀਡਰ ਬਣਾਉਂਦੇ ਹੋ, ਤੁਸੀਂ ਸਾਨੂੰ ਵੋਟਰ ਨਹੀਂ ਬਣਾਉਂਦੇ। ਤੇ ਲੋਕ ਨੇ ਇਹ ਵੀ ਸਾਬਤ ਕਰਤਾ ਕਿ ਜੇ ਤੁਸੀਂ ਬਦਲੋਗੇ ਤਾਂ ਅਸੀਂ ਨਹੀਂ ਬਦਲਦੇ, ਅਸੀਂ ਆਪਣੀ ਪਾਰਟੀ ਔਰ ਸਮਾਜ ਔਰ ਲੋਕਾਂ ਦੀ ਬਿਹਤਰੀ ਵਾਸਤੇ ਖੜੇ ਹਾਂ। ਜਿਵੇਂ ਪੰਜਾਬ ਦੇ ਮੌਸਮ ਬਦਲ ਰਹੇ ਨੇ, ਉਵੇਂ ਜ਼ਿਕਰੀ ਸਿਆਸਤਦਾਨ ਵੀ ਬਦਲ ਰਹੇ ਨੇ। ਤੁਹਾਡੇ ਅਜ਼ੀਜ਼ ਰਹੇ ਦਲਵੀਰ ਸਿੰਘ ਗੋਲਡੀ, ਉਹ ਵੀ ਆਮ ਆਦਮੀ ਪਾਰਟੀ 'ਚ ਚਲੇ ਗਏ। ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਦੇ ਵੱਲੋਂ ਕੱਲ੍ਹ ਇੱਕ ਕੰਪੇਨ ਕਰੀ ਜਾ ਰਹੀ ਸੀ, ਕਹਿ ਰਹੇ ਸੀ ਕਿ ਦੂਜੀਆਂ ਪਾਰਟੀਆਂ ਨੂੰ ਲੀਡਰ ਹੀ ਨਹੀਂ ਮਿਲ ਰਹੇ, ਉਹ ਸਾਡੇ ਤੋਂ ਮੰਗ ਰਹੇ ਨੇ ਲੀਡਰ। ਭਗਵੰਤ ਮਾਨ ਕਹਿ ਰਿਹਾ ਸੀ ਇਹ ਕਹਿੰਦੇ ਛੱਜ ਤਾਂ ਬੋਲੇ, ਛਾਨਣੀ ਵੀ ਬੋਲੇ। ਤੁਸੀਂ ਦੱਸੋ, ਇੱਥੇ ਬਾਈ ਇਲੈਕਸ਼ਨ ਆਈ, ਇਹਨਾਂ ਨੂੰ ਬੰਦਾ ਨਹੀਂ ਮਿਲਿਆ, ਇਹਨਾਂ ਨੇ ਕਾਂਗਰਸ 'ਚੋਂ ਰਿੰਕੂ ਲਿਆ। ਉਸ ਤੋਂ ਬਾਅਦ ਹੁਣ ਫੇਰ ਰਿੰਕੂ ਇਹਨਾਂ ਨੂੰ ਛੱਡ ਕੇ ਚਲੇ ਗਿਆ, ਫੇਰ ਬੰਦਾ ਨਹੀਂ ਮਿਲਿਆ, ਇਹਨਾਂ ਨੇ ਅਕਾਲੀਆਂ 'ਚੋਂ ਢੀਨੂ ਲਿਆ। ਆ ਹੁਸ਼ਿਆਰਪੁਰ ਦੇ ਵਿੱਚ ਇਹ ਚੱਬੇਵਾਲ ਨੂੰ ਕਾਂਗਰਸ 'ਚੋਂ ਲਿਆ ਕੇ ਖੜਾ ਕੀਤਾ ਹੈ।
ਫਤਿਹਗੜ੍ਹ ਸਾਹਿਬ ਦੇ ਵਿੱਚ ਕਾਂਗਰਸ ਚੋਂ ਜੀਪੀ ਨੂੰ ਜਾ ਕੇ ਖੜਾ ਕੀਤਾ ਹੈ। ਮੈਂ ਪੁੱਛਣਾ ਚਾਹੁੰਦਾ ਹਾਂ ਕਿ ਬੰਦੇ ਤਾਂ ਤੁਹਾਨੂੰ ਨਹੀਂ ਮਿਲ ਰਹੇ, ਪਰ ਮੈਂ ਇਹ ਵੀ ਪੁੱਛਣਾ ਚਾਹੁੰਦਾ ਕਿ ਜਿਹੜੇ ਇਨਕਲਾਬ ਦੇ ਨਾਅਰੇ ਥੱਲੇ ਨੌਜਵਾਨ ਆਏ ਸੀ ਤੁਹਾਡੇ ਕੋਲ, ਜਿਨ੍ਹਾਂ ਨੇ ਆਪਣੇ ਘਰ ਦਾ ਦਾਅ 'ਤੇ ਲਾਤੇ, ਜਿਨ੍ਹਾਂ ਨੇ ਆਪਣੀ ਸਾਰਾ ਕੁਝ ਦਾਅ 'ਤੇ ਲਾ ਕੇ ਪਾਰਟੀ ਨੂੰ ਇਹ ਸਮਝ ਕੇ ਤਗੜਾ ਕੀਤਾ ਕਿ ਤੁਸੀਂ ਇਨਕਲਾਬੀ ਹੋ, ਉਹਨਾਂ ਨੂੰ ਕਿਉਂ ਨਹੀਂ ਟਿਕਟ? ਕਿਉਂ ਨੌਜਵਾਨਾਂ ਨੂੰ ਤੁਸੀਂ ਬਰਗਲਾ ਕੇ ਪਿੱਛੇ ਤਾਂ ਲਾਇਆ, ਲੇਕਿਨ ਟਿਕਟਾਂ ਨਹੀਂ? ਟਿਕਟਾਂ ਤੁਸੀਂ ਫੇਰ ਬਾਹਰ ਤੋਂ ਲਿਆ ਕੇ ਦਿੰਦੇ ਹੋ। ਤੁਸੀਂ ਪਹਿਲਾਂ ਕਹਿੰਦੇ ਸੀ ਅਸੀਂ ਤਾਂ ਫੜੀ ਵਾਲੇ ਨੂੰ ਵੀ ਐਮਐਲਏ ਮੰਤਰੀ ਬਣਾ ਦਿੰਦੇ, ਹੁਣ ਕਿਉਂ ਨਹੀਂ ਦਿੱਤੀ ਉਹਨਾਂ ਨੂੰ ਟਿਕਟਾਂ ਜਿਹੜੇ ਤੁਹਾਡੇ ਪਿੱਛੇ ਲੱਗੇ ਹੋਏ ਸੀ? ਇਹਨਾਂ ਦੀਆਂ ਇਹ ਕਹਿੰਦੇ ਸੀ ਅਸੀਂ ਕਿਸੇ ਨਾਲ ਅਲਾਇੰਸ ਨਹੀਂ ਕਰਦੇ, ਹੁਣ ਕਾਂਗਰਸ ਨਾਲ ਵੀ ਕੀਤਾ ਹੋਇਆ, ਇਹ ਇੰਡੀਆ ਅਲਾਇੰਸ ਵਿੱਚ ਵੀ ਹੈਗੇ। ਇਹ ਕਹਿੰਦੇ ਸੀ ਅਸੀਂ ਬਾਹਰੋਂ ਬੰਦਾ ਨਹੀਂ ਲਿਆਉਂਦੇ, ਇਹ ਕਹਿੰਦੇ ਸੀ ਅਸੀਂ ਵੀਆਈਪੀ ਕਲਚਰ ਖਤਮ ਕਰ ਦਾਂਗੇ, ਇਹ ਕਹਿੰਦੇ ਜੀ ਅਸੀਂ ਕਰਪਸ਼ਨ ਨਹੀਂ ਕਰਾਂਗੇ। ਇੱਥੇ ਦੁਨੀਆ ਭਰ ਦੀ ਕਰਪਸ਼ਨ ਹੋ ਰਹੀ, ਦੁਨੀਆ ਭਰ ਦੇ ਨਸ਼ੇ ਵਿਕ ਰਹੇ। ਕਿਹੜੀ ਆਈਡੀਓਲੋਜੀ ਪਰ ਭਗਵੰਤ ਮਾਨ ਖੜਾ ਹੈ? ਕਰ ਕਿਆ ਰਿਹਾ ਹੈ? ਮੈਂ ਪਹਿਲਾਂ ਕਿਹਾ ਸੀ ਸ਼ਰਾਬੀ ਨੂੰ ਤਾਂ ਕੋਈ ਨਿਆਣਾ ਨਹੀਂ ਫੜਾਉਂਦਾ, ਆਪਾਂ ਪੰਜਾਬ ਸਾਂਭੀ ਜਾਂਦੇ ਹਾਂ। ਤੇ ਅੱਜ ਪੰਜਾਬ ਦਾ ਇੰਨਾ ਬੜਾ ਨੁਕਸਾਨ ਹੋ ਗਿਆ, ਪਿਛਲੇ 2 ਸਾਲ ਕਾਲੇ ਅੱਖਰਾਂ 'ਚ ਲਿਖਣ ਵਾਲੇ ਸਾਲ ਬਣ ਗਏ ਆ। ਤੇ ਜੇ ਇਹ ਹੋਰ ਥੋੜੀ ਦੇਰ ਰਹਿ ਗਏ ਤਾਂ ਇਹ ਪੰਜਾਬ ਨੂੰ ਬਿਲਕੁਲ ਮਲੀਆ ਮੇਟ ਕਰ ਦੇਣਗੇ। ਮੈਂ ਇਹ ਦੱਸ ਰਿਹਾ ਤੁਹਾਨੂੰ ਕਿ ਆਹ 4 ਤਰੀਕ ਲੰਘਣੀ ਹੈ, 2 ਮਹੀਨੇ ਦੇ ਵਿੱਚ ਇਹ ਜਿਹੜੀ ਸਰਕਾਰ ਹੈ ਚਲਦੀ ਹੋ ਜਾਣੀ ਹੈ, ਗਿਰ ਜਾਣੀ ਹੈ। ਪੰਜਾਬ ਦੇ ਪੁੱਤਾਂ ਦੇ ਉੱਪਰ ਐਨਐਸਏ ਲੱਗ ਗਈ, ਪੰਜਾਬ ਦੇ ਪੁੱਤਾਂ ਨੂੰ ਡਿਬਰੂਗੜ੍ਹ ਦੇ ਵਿੱਚ ਭੇਜ ਦਿੱਤਾ ਗਿਆ, ਜੇਲ੍ਹਾਂ ਭਰ ਦਿੱਤੀਆਂ ਗਈਆਂ ਲਗਾਤਾਰ। ਮਾਹੌਲ ਫਿਰ ਉਹੀ 84 ਤੋਂ ਲੈ ਕੇ 95 ਤੱਕ ਦਾ ਜੋ ਦੌਰ ਪੰਜਾਬ ਨੇ ਦੇਖਿਆ ਉਹ ਸਾਹਮਣੇ ਹੂਬਹੂ ਖੜਾ ਕਰ ਦਿੱਤਾ। ਇਹ ਉਸ ਮਾਹੌਲ ਦੇ ਵਿੱਚੋਂ ਕਿਵੇਂ ਗੁਜ਼ਰੇ? ਪੰਜਾਬ ਦੇ ਲੋਕ ਸੱਚੀ ਮੁੱਚੀ ਇਹਨਾਂ ਨੂੰ ਸੱਚੇ ਸਮਝ ਕੇ ਗੱਲਾਂ ਵਿੱਚ ਆ ਗਏ। ਇਹਨਾਂ ਨੇ ਲੋਕਾਂ ਨੂੰ ਬੜਾ ਭਾਰੀ ਧੋਖਾ ਦਿੱਤਾ ਹੈ। ਕਿਸਾਨੀ ਨੂੰ ਇਹ ਕਹਿੰਦਾ ਜੀ ਮੈਂ ਕਿਸਾਨ ਦਾ ਪੁੱਤ ਹੈ, ਤੁਸੀਂ ਮੈਨੂੰ ਜਿਤਾਓ। ਜਿੰਨਾ ਕਿਸਾਨੀ ਦਾ ਨੁਕਸਾਨ ਭਗਵੰਤ ਮਾਨ ਨੇ ਕੀਤਾ ਕਦੇ ਕਿਸੇ ਨੇ ਨਹੀਂ ਕੀਤਾ। 12,000 ਮੁਆਵਜ਼ਾ ਹੁੰਦਾ ਸੀ, ਮੈਂ 2-3 ਮਹੀਨੇ ਮੁੱਖ ਮੰਤਰੀ ਰਿਹਾ, 17,000 ਕਰਕੇ 17,000 ਦਾ ਜਿੰਨਾ ਨਰਮਾ ਮਾਲ ਵਿੱਚ ਖਰਾਬ ਹੋਇਆ ਸੀ ਸਭ ਨੂੰ ਮੁਆਵਜ਼ਾ 17,000 ਪਲੱਸ 10% ਉਹਨਾਂ ਦੇ ਚੋਗਿਆਂ ਨੂੰ ਲੇਬਰ ਨੂੰ ਵੀ ਦਿੱਤਾ। ਤੇ ਇਸ ਬੰਦੇ ਨੇ ਕਿਹਾ ਸੀ ਮੈਂ ਮੁਰਗੀਆਂ ਦੇ ਵੀ ਦੇਵਾਂਗਾ, ਆਂਡਿਆਂ ਦੇ ਵੀ ਦੇਵਾਂਗਾ। 5 ਰੁਪਏ ਕਿਸੇ ਦੇ ਹੱਥ ਦੇ ਮੁਆਵਜ਼ਾ ਨਹੀਂ ਰੱਖਿਆ। ਮੁਆਵਜ਼ਾ 17,000 ਤੋਂ ਘਟਾ ਕੇ 6700 ਕਰਤਾ। ਕਿਸਾਨਾਂ ਦੀ ਉਹ ਕਟਾਈ ਕੀਤੀ ਹੈ ਇਹਨੇ। ਹਰਿਆਣੇ 'ਚੋਂ ਆ ਕੇ ਇੱਧਰ ਗੋਲੀਆਂ ਚਲਾਈਆਂ, ਸਾਡੇ ਕਿਸਾਨ ਮਾਰਿਆ ਗਿਆ, ਸਾਡੇ ਉੱਥੇ ਨੌਜਵਾਨ ਔਰ ਕਿਸਾਨ ਫੱਟੜ ਹੋਏ, ਕਿਸੇ ਤੇ ਇਹਨੇ ਕੋਈ ਕਾਰਵਾਈ ਨਹੀਂ ਕੀਤੀ। ਸਿੱਖੀ ਦੇ ਖਿਲਾਫ ਇਹ ਕਹਿੰਦਾ ਸੀ ਮੈਂ ਸਿੱਖ ਹਾਂ। ਇਹਨੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਗ੍ਰੰਥੀ ਦੱਸਿਆ। ਇਹਨੇ ਐਸਜੀਪੀਸੀ ਦਾ ਐਕਟ ਅਮੈਂਡ ਕੀਤਾ ਜਿਹੜਾ ਅੱਜ ਤੱਕ ਨਾ ਕਾਂਗਰਸ ਕਰ ਸਕੀ, ਨਾ ਬੀਜੇਪੀ ਕਰ ਸਕੀ, ਨਾ ਅੰਗਰੇਜ਼ ਕਰ ਸਕੇ। ਔਰ ਇਹ ਸੰਧੀ ਸੀ ਕਿ ਐਸਜੀਪੀਸੀ ਦਾ ਜਿਹੜਾ 1925 ਦਾ ਸਿੱਖ ਐਕਟ ਹੈ ਉਹਨੂੰ ਤੁਸੀਂ ਅਮੈਂਡ ਨਹੀਂ ਕਰ ਸਕਦੇ ਬਿਨਾਂ ਕੌਨਫੀਡੈਂਸ ਲਏ ਵੇ ਐਸਜੀਪੀਸੀ ਨੂੰ ਜਾਂ ਸਿੱਖ ਕੌਮ ਨੂੰ। ਇਸ ਨੇ ਲੋਕਾਂ ਦੇ ਨਾਲ ਗਰਦਾਰੀ ਕੀਤੀ, ਸਿੱਖਾਂ ਦੇ ਨਾਲ। ਸਿੱਖਾਂ ਦੇ ਕਾਨੂੰਨ ਨੂੰ ਇਹਨੇ ਅਮੈਂਡ ਕੀਤਾ। ਅਜਿਹੇ ਬੰਦੇ ਨੂੰ ਕਿਆ ਰਗੜ ਕੇ ਫੋੜੇ ਪਰ ਲਾਣਾ? ਕਿੱਧਰ ਦਾ ਇਹ ਸਿੱਖ ਹੈ, ਕਿੱਧਰ ਦਾ ਇਹ ਕਿਸਾਨ ਹੈ? ਇਹ ਦੁਸ਼ਮਣ ਹੈ ਇਹਨਾਂ ਜਮਾਤਾਂ ਦਾ। ਇਸ ਬੰਦੇ ਦਾ ਕਿਆ ਦੀਨ ਧਨ ਮੈਂ ਮੈਨੂੰ ਨਹੀਂ ਪਤਾ, ਲੇਕਿਨ ਇਹ ਸਿੱਖ ਨਹੀਂ ਹੈ, ਇਹ ਕਿਸਾਨ ਨਹੀਂ ਹੈ, ਇਹ ਪੰਜਾਬ ਵਿਰੋਧੀ ਬੰਦਾ ਹੈ। ਤੁਸੀਂ ਕਹਿ ਰਹੇ ਹੋ ਕਿ ਸਿੱਖ ਨਹੀਂ, ਕਿਸਾਨ ਨਹੀਂ, ਪਰ ਮੁੱਖ ਮੰਤਰੀ ਸਾਹਿਬ ਤਾਂ ਇਹ ਕਹਿੰਦੇ ਕਿ ਅਸੀਂ ਰਾਤ ਨੂੰ 2-2 ਵਜੇ ਤੱਕ ਮੀਟਿੰਗਾਂ ਕਰਵਾਉਂਦੇ ਰਹੇ ਹਾਂ ਕਿਸਾਨਾਂ ਦੀਆਂ। ਅੱਜ ਤੱਕ ਕਿਹੜਾ ਮੁੱਖ ਮੰਤਰੀ ਜਿਹੜਾ ਰਾਤ ਨੂੰ 2-2 ਵਜੇ ਤੱਕ ਉੱਠਦਾ ਰਿਹਾ? ਹਾਲਾਂਕਿ ਅਸੀਂ ਤੁਹਾਨੂੰ ਦੇਖਦੇ ਰਹੇ ਹਾਂ, ਤੁਸੀਂ ਚੱਲਦੇ ਫਿਰਦੇ ਰਹੇ ਹੋਗੇ। ਉਹ ਕਹਿੰਦਾ ਜੀ ਮੈਂ ਵਕੀਲ ਬਣਿਆ, ਇਹੀ ਕਹਿੰਦਾ ਕਿਸਾਨਾਂ ਦਾ। ਇਹੋ ਜਿਹੇ ਮਾੜੇ ਵਕੀਲ ਤੇ ਕਿਆ ਕਰਾਉਣਾ ਹੈ ਜਿਹੜਾ ਸਾਰੇ ਕੇਸ ਹਾਰ ਜਾਵੇ? ਉਹ ਇਹੋ ਜਿਹੇ ਵਕੀਲ ਨੂੰ ਕਰਨਾ ਚਾਹੀਦਾ। ਅਜਿਹੇ ਮੀਡੀਏਟਰ, ਇਹੋ ਜਿਹੇ ਲੀਡਰ ਤੋਂ ਕਿਆ ਕਰਾਉਣਾ ਜਿਹੜਾ ਆਪਣੇ ਬੰਦਿਆਂ ਪਰ ਤਾਂ ਚਲਵਾਵੇ ਗੋਲੀਆਂ, ਉਹਨਾਂ ਨੂੰ ਕਰੇ ਫੱਟੜ, ਉਹਨਾਂ ਪਰ ਅਥਰੂ ਗੈਸ ਚੱਲੇ ਤੇ ਦੂਜਿਆਂ ਤੇ ਕੋਈ ਕਾਰਵਾਈ ਨਾ ਬਾਈ ਨਾ ਕਰੇ। ਜਿਹੜਾ ਜਲੰਧਰ ਸੀਟ ਆ ਇਸ ਨੂੰ ਕਾਫੀ ਹੌਟ ਸੀਟ ਮੰਨਿਆ ਗਿਆ। ਜਦੋਂ ਬਾਈ ਇਲੈਕਸ਼ਨ ਹੋਈ ਉਦੋਂ ਚੌਧਰੀ ਪਰਿਵਾਰ ਤੁਹਾਡੇ ਨਾਲ ਹਿੱਕ ਠੋਕ ਕੇ ਖੜਾ ਸੀ, ਚੌਧਰੀ ਪਰਿਵਾਰ ਨੂੰ ਟਿਕਟ ਦਿੱਤੀ ਗਈ। ਇਸ ਵਾਰ ਜਿਹੜਾ ਕਿ ਉਹ ਵੀ ਬਦਲ ਚੁੱਕੇ ਨੇ। ਇਹ ਚੌਧਰੀ ਪਰਿਵਾਰ ਦੇ ਨਾਲ ਮੈਂ ਖੜਾ ਸੀ ਹਿੱਕ ਠੋਕ ਕੇ ਜਦੋਂ ਉਹਨਾਂ ਨੂੰ ਟਿਕਟ ਮਿਲੀ। ਮੌਕੇ ਦੀ ਸਰਕਾਰ ਨੂੰ ਕਿਵੇਂ ਦੇਖਦੇ ਹੋ? ਜਿਹੜੇ ਵੱਡੇ ਵਾਅਦੇ ਗਰੰਟੀਆਂ ਦੇ ਕੇ ਸਰਕਾਰ ਆਈ, ਉਹ ਗਰੰਟੀਆਂ ਦੇ ਵਿੱਚੋਂ ਕਿੰਨੀਆਂ ਗਰੰਟੀਆਂ ਪੂਰੀਆਂ ਹੋਈਆਂ? ਕਿਉਂਕਿ ਤੁਸੀਂ ਇੱਕ ਚੋਣ ਕੰਪੇਨ ਕਰ ਰਹੇ ਹੋ, ਲੋਕਾਂ ਦੇ ਵਿੱਚ ਵਿਚਰਦੇ ਹੋ। 26 ਜਨਵਰੀ ਦਾ ਤੇ 15 ਅਗਸਤ ਦਾ ਇੱਕ ਐਸਾ ਦਿਨ ਹੁੰਦਾ ਸੰਵਿਧਾਨ ਦਾ ਜਦੋਂ ਮੁੱਖ ਮੰਤਰੀ ਸਟੇਜ ਤੇ ਖੜ ਕੇ ਆਪਣੀਆਂ ਸਰਕਾਰ ਦੀਆਂ ਉਪਲਬਧੀਆਂ ਗਿਣਾਉਂਦਾ ਹੈ। ਪਰ ਮੁੱਖ ਮੰਤਰੀ ਕੋਲ ਕੋਈ ਸਰਕਾਰ ਦੀ ਉਪਲਬਧੀ ਗਿਣਾਉਣ ਨੂੰ ਹੈ ਹੀ ਨਹੀਂ ਸੀ, ਉਹ ਆਪਣੀ ਉਪਲਬਧੀ ਗਿਣਾਉਣ ਲੱਗ ਗਿਆ।
ਕਹਿੰਦਾ ਜੀ ਮੇਰੇ ਖੁਸ਼ੀ ਆਉਣ ਵਾਲੀ ਹੈ। ਉਹ ਯਾਰ ਤੂੰ ਸਰਕਾਰ ਦੀ ਗੱਲ ਕਰ। ਥੋੜੇ ਦਿਨਾਂ ਬਾਅਦ ਉਹਦੇ ਬੱਚਾ ਹੋਇਆ ਤਾਂ ਮੈਨੂੰ ਪੱਤਰਕਾਰ ਕਹਿੰਦੇ ਬਈ ਜੀ ਉਹਨਾਂ ਦੇ ਬੱਚਾ ਹੋਇਆ, ਤੁਹਾਡਾ ਕੀ ਕਹਿਣਾ? ਮੈਂ ਕਿਹਾ ਜੀ ਉਹਨਾਂ ਨੇ ਐਲਾਨ ਕੀਤਾ ਸੀ ਕਿ ਬੱਚਾ ਹੋਣਾ ਹੈ ਤੇ ਅੱਜ ਬੱਚਾ ਹੋਇਆ। ਮੈਂ ਉਹਨਾਂ ਨੂੰ ਵਧਾਈ ਦਿੰਦਾ, ਪਰ 2 ਸਾਲ ਤੋਂ ਪਹਿਲੇ ਹੀ ਐਲਾਨ ਹੈ ਜਿਹੜਾ ਉਹਨਾਂ ਦਾ ਪੂਰਾ ਹੋਇਆ, ਹੋਰ ਤਾਂ ਕੁਝ ਕੀਤਾ ਨਹੀਂ। ਕਿ ਤੁਸੀਂ ਕਹਿੰਦੇ ਹੋ ਕਿ ਆਮ ਆਦਮੀ ਨੇ ਕੀ ਕੀਤਾ? ਇਹਨਾਂ ਨੇ 2 ਸਾਲ ਦੇ ਵਿੱਚ ਨੁਕਸਾਨ ਕੀਤਾ ਪੰਜਾਬ ਦਾ। 80,000 ਕਰੋੜ ਕਰਜ਼ਾ ਲੈ ਲਿਆ, 1 ਰੁਪਈਆ ਥੱਲੇ ਕਿਤੇ ਲੱਗਿਆ ਵਾ ਨਹੀਂ ਲੱਗਦਾ। ਇਸ ਕਰਕੇ ਇਹਨਾਂ ਨੇ ਸਾਡੇ ਪੈਸੇ ਜਹਾਜ਼ਾਂ ਦੇ ਧੂਏ 'ਚ ਰੋਲਤੇ। ਇਹਨਾਂ ਨੇ ਆਮ ਆਦਮੀ ਪਾਰਟੀ ਦੀ ਮਸ਼ਹੂਰੀਆਂ ਕਰਨ ਵਾਸਤੇ ਸਾਡਾ ਪੈਸਾ ਖਤਮ ਕਰਤਾ। ਇਹ ਲੋਕ ਕਿਸੇ ਤਰ੍ਹਾਂ ਵੀ ਪੰਜਾਬ ਦੇ ਪ੍ਰਸ਼ਾਸਕ ਰਾਜੇ ਜਾਂ ਮੁੱਖ ਮੰਤਰੀ ਰਹਿਣ ਦੇ ਕਾਬਿਲ ਨਹੀਂ ਹੈ। ਜਿਹੜੀ ਕਹਿੰਦੇ ਸੀ ਖੜਾਂਗੇ ਨਾ ਤੇਰੇ ਛੱਡ ਕੇ ਮੈਦਾਨ ਭੱਜ ਗਏ, ਤੁਸੀਂ ਵੀ ਪਿਛਲੀ ਇੰਟਰਵਿਊ ਦੇ ਵਿੱਚ ਇੱਕ ਜ਼ਿਕਰ ਕੀਤਾ, ਉਹ ਕਿਹੜੇ ਬੰਦੇ ਸੀ ਜਿਹੜੇ ਮੈਦਾਨ ਛੱਡ ਕੇ ਭੱਜ ਗਏ? ਮੌਸਮ ਵਾਂਗੂ ਬਦਲ ਗਏ, ਅਸੀਂ ਰੁੱਖਾਂ ਵਾਂਗੂ ਖੜੇ ਰਹੇ। ਲੋਕ ਉਸੇ ਤਰ੍ਹਾਂ ਖੜੇ ਆ ਰੁੱਖਾਂ ਵਾਂਗੂ। ਲੋਕ ਪਾਰਟੀ ਦੀ ਮਦਦ ਕਰ ਰਹੇ ਆ। ਜਿਵੇਂ ਪੰਜਾਬ ਦੇ ਮੌਸਮ ਬਦਲ ਰਹੇ ਨੇ, ਉਵੇਂ ਜ਼ਿਕਰੀ ਸਿਆਸਤਦਾਨ ਵੀ ਬਦਲ ਰਹੇ ਨੇ। ਤੁਹਾਡੇ ਅਜ਼ੀਜ਼ ਰਹੇ ਦਲਵੀਰ ਸਿੰਘ ਗੋਲਡੀ, ਉਹ ਵੀ ਆਮ ਆਦਮੀ ਪਾਰਟੀ ਚਲੇ ਗਏ। ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਦੇ ਵੱਲੋਂ ਕੱਲ ਇੱਕ ਕੰਪੇਨ ਕਰੀ ਜਾ ਰਹੀ ਸੀ, ਕਹਿ ਰਹੇ ਸੀ ਕਿ ਦੂਜੀਆਂ ਪਾਰਟੀਆਂ ਨੂੰ ਲੀਡਰ ਹੀ ਨਹੀਂ ਮਿਲ ਰਹੇ, ਉਹ ਸਾਡੇ ਤੋਂ ਮੰਗ ਰਹੇ ਨੇ ਲੀਡਰ। ਕਹਿੰਦੇ ਛੱਜ ਤਾਂ ਬੋਲੇ, ਛਾਨਣੇ ਵੀ ਬੋਲੇ। ਤੁਸੀਂ ਦੱਸੋ, ਇੱਥੇ ਬਾਈ ਇਲੈਕਸ਼ਨ ਆਈ, ਇਹਨਾਂ ਨੂੰ ਬੰਦਾ ਨਹੀਂ ਮਿਲਿਆ, ਇਹਨਾਂ ਨੇ ਕਾਂਗਰਸ ਚੋਂ ਰਿੰਕੂ ਲਿਆ। ਉਸ ਤੋਂ ਬਾਅਦ ਹੁਣ ਫੇਰ ਰਿੰਕੂ ਇਹਨਾਂ ਨੂੰ ਛੱਡ ਕੇ ਚਲੇ ਗਿਆ, ਫੇਰ ਬੰਦਾ ਨਹੀਂ ਮਿਲਿਆ, ਇਹਨਾਂ ਨੇ ਅਕਾਲੀਆਂ ਚੋਂ ਰਿੰਕੂ ਲਿਆ। ਮੈਂ ਪਹਿਲਾਂ ਕਿਹਾ ਸੀ ਸ਼ਰਾਬੀ ਨੂੰ ਤਾਂ ਕੋਈ ਨਿਆਣਾ ਨਹੀਂ ਫੜਾਉਂਦਾ, ਆਪਾਂ ਪੰਜਾਬ ਸਾਂਭੀ ਜਾਂਦੇ ਆ। ਤੇ ਅੱਜ ਪੰਜਾਬ ਦਾ ਇੰਨਾ ਬੜਾ ਨੁਕਸਾਨ ਹੋ ਗਿਆ। ਪਿਛਲੇ 2 ਸਾਲ ਕਾਲੇ ਅੱਖਰਾਂ 'ਚ ਲਿਖਣ ਵਾਲੇ ਸਾਲ ਬਣ ਗਏ ਆ। ਤੇ ਜੇ ਇਹ ਹੋਰ ਥੋੜੀ ਦੇਰ ਰਹਿ ਗਏ ਤਾਂ ਇਹ ਪੰਜਾਬ ਨੂੰ ਬਿਲਕੁਲ ਮਲੀਆ ਮੀਟ ਕਰ ਦੇਣਗੇ। ਇਹਨਾਂ ਨੇ ਲੋਕਾਂ ਨੂੰ ਬੜਾ ਭਾਰੀ ਧੋਖਾ ਦਿੱਤਾ ਹੈ। ਕਿਸਾਨੀ ਨੂੰ ਇਹ ਕਹਿੰਦਾ ਜੀ ਮੈਂ ਕਿਸਾਨ ਦਾ ਪੁੱਤ ਹਾਂ, ਤੁਸੀਂ ਮੈਨੂੰ ਜਿਤਾਓ। ਜਿੰਨਾ ਕਿਸਾਨੀ ਦਾ ਨੁਕਸਾਨ ਭਗਵੰਤ ਮਾਨ ਨੇ ਕੀਤਾ ਕਦੇ ਕਿਸੇ ਨੇ ਨਹੀਂ ਕੀਤਾ। ਤੇ ਇਸ ਬੰਦੇ ਨੇ ਕਿਹਾ ਸੀ ਮੈਂ ਮੁਰਗੀਆਂ ਦੇ ਵੀ ਦੇਵਾਂਗਾ, ਆਂਡਿਆਂ ਦੇ ਵੀ ਦੇਵਾਂਗਾ। 5 ਰੁਪਏ ਕਿਸੇ ਦੇ ਹੱਥ ਦੇ ਮੁਆਵਜ਼ਾ ਨਹੀਂ ਰੱਖਿਆ। ਮੁਆਵਜ਼ਾ 17,000 ਤੋਂ ਘਟਾ ਕੇ 6700 ਕਰਤਾ। ਸਿੱਖੀ ਦੇ ਖਿਲਾਫ ਇਹ ਕਹਿੰਦਾ ਸੀ ਮੈਂ ਸਿੱਖ ਹੈ। ਇਹਨੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਗ੍ਰੰਥੀ ਦੱਸਿਆ। ਸਿੱਖਾਂ ਦੇ ਕਾਨੂੰਨ ਨੂੰ ਇਹਨੇ ਅਮੈਂਡ ਕੀਤਾ। ਅਜਿਹੇ ਬੰਦੇ ਨੂੰ ਕਿਆ ਰਗੜ ਕੇ ਫੋੜੇ ਪਰ ਲਾਣਾ? ਕਿੱਧਰ ਦਾ ਇਹ ਸਿੱਖ ਹੈ? ਸਿਰ ਤੇ ਤਾਜ ਵੇਖਣ ਨੂੰ ਜਵਾਨਾ ਰੁਕ ਗਿਆ ਏ, ਫਿਰ ਉਹੀ ਪਰਵਾਜ਼ ਵੇਖਣ ਨੂੰ। ਤਾਂ ਵਾਕਈ ਜਿਹੜਾ ਕਿ ਜਵਾਨਾ ਇੱਕ ਸਮੇਂ ਦੇ ਲਈ ਰੁਕ ਗਿਆ ਸੀ ਕਿ ਸਰਦਾਰ ਚਰਨਜੀਤ ਸਿੰਘ ਚੰਨੀ ਜਿਹੜੇ ਕਿ ਸਾਬਕਾ ਮੁੱਖ ਮੰਤਰੀ ਨੇ, ਫਿਰ ਕਦੋਂ ਲੋਕਾਂ ਦੇ ਵਿੱਚ ਵਿਚਰਨਗੇ, ਕਦੋਂ ਜਿਹੜਾ ਕਿ ਸਾਡੇ ਮੁੱਦਿਆਂ ਦੀ ਗੱਲ ਕਰਨਗੇ। ਤਾਂ ਸਾਡੇ ਨਾਲ ਅੱਜ ਸਾਬਕਾ ਸੀਐਮ ਮੌਜੂਦ ਨੇ। ਚੰਨੀ ਸਾਹਿਬ ਬਹੁਤ ਸਵਾਗਤ ਆ। ਵਾਹਿਗੁਰੂ ਜੀ ਕਾ ਖਾਲਸਾ। ਧੰਨਵਾਦ। ਜਿਵੇਂ ਮੈਂ ਸ਼ੁਰੂਆਤ ਦੇ ਵਿੱਚ ਕਿਹਾ ਕਿ ਕਲੇਜੇ ਤੀਰ ਵੇਖਣ ਨੂੰ, ਸਿਰ ਤੇ ਤਾਜ ਵੇਖਣ ਨੂੰ ਜਵਾਨਾ ਰੁਕ ਗਿਆ ਏ, ਫਿਰ ਉਹੀ ਪਰਵਾਜ਼ ਵੇਖਣ ਨੂੰ। ਵਾਕਈ ਜਵਾਨਾ ਰੁਕ ਗਿਆ ਸੀ ਇੱਕ ਸਮੇਂ ਦੇ ਲਈ। ਪਰਮਾਤਮਾ ਦੀ ਮੌਜ ਹੁੰਦੀ ਹੈ, ਉਹ ਜਿੱਥੇ ਰੱਖਦਾ ਉੱਥੇ ਬੰਦੇ ਨੂੰ ਰਹਿਣਾ ਚਾਹੀਦਾ। ਤਾਂ ਇੱਕ ਵਾਰ ਜ਼ਰੂਰ ਹਾਰ ਦੇ ਕਾਰਨ ਔਰ ਕੰਮ ਨਹੀਂ ਸੀ ਲੋਕਾਂ ਵਾਸਤੇ, ਲੇਕਿਨ ਮੈਂ ਫਿਰ ਵੀ ਲੋਕਾਂ 'ਚ ਵਿਚਰਦਾ ਰਿਹਾ। ਤੇ ਅੱਜ ਫਿਰ ਮੌਕਾ ਲੋਕ ਔਰ ਪਰਮਾਤਮਾ ਵੱਲੋਂ ਦਿੱਤਾ ਜਾ ਰਿਹਾ। ਤੇ ਇਲੈਕਸ਼ਨ ਦਾ ਟਿਕਟ ਮਿਲਿਆ, ਜਲੰਧਰ ਵਿੱਚ ਆਇਆ। ਵੱਡਾ ਉਤਸ਼ਾਹ ਜਿਹੜਾ ਹੈ ਲੋਕਾਂ ਦਾ ਦੇਖਣ ਨੂੰ ਮਿਲ ਰਿਹਾ ਇੱਥੇ। ਤੇ ਲੋਕ ਆਪ ਉਮੜ ਕੇ ਮੀਟਿੰਗਾਂ ਕਰਾ ਰਹੇ। ਮੇਰੀ ਇਲੈਕਸ਼ਨ ਲੋਕ ਹੀ ਚਲਾ ਰਹੇ ਆ, ਮੈਂ ਨਹੀਂ ਚਲਾ ਰਿਹਾ। ਤੇ ਵੱਡੇ ਪੱਧਰ ਤੇ ਮੈਨੂੰ ਰੁਝਾਨ ਦਿਖ ਰਿਹਾ। ਚੰਨੀ ਸਾਹਿਬ, ਜਿਹੜਾ ਜਲੰਧਰ ਸੀਟ ਆ ਇਸ ਨੂੰ ਕਾਫੀ ਹੌਟ ਸੀਟ ਮੰਨਿਆ ਗਿਆ। ਜਦੋਂ ਬਾਈ ਇਲੈਕਸ਼ਨ ਹੋਈ ਉਦੋਂ ਚੌਧਰੀ ਪਰਿਵਾਰ ਤੁਹਾਡੇ ਨਾਲ ਹਿੱਕ ਠੋਕ ਕੇ ਖੜਾ ਸੀ। ਚੌਧਰੀ ਪਰਿਵਾਰ ਨੂੰ ਟਿਕਟ ਦਿੱਤੀ ਗਈ। ਇਸ ਵਾਰ ਜਿਹੜਾ ਕਿ ਉਹ ਵੀ ਬਦਲ ਚੁੱਕੇ ਨੇ। ਨਹੀਂ, ਚੌਧਰੀ ਪਰਿਵਾਰ ਦੇ ਨਾਲ ਮੈਂ ਖੜਾ ਸੀ ਇੱਕ ਠੋਕ ਕੇ। ਜਦੋਂ ਉਹਨਾਂ ਨੂੰ ਟਿਕਟ ਮਿਲੀ ਤਾਂ ਉਹਨਾਂ ਨੇ ਮੈਨੂੰ ਕਿਹਾ ਸੀ ਕਿ ਅਸੀਂ ਤੁਹਾਡੇ ਘਰ ਆਉਣਾ ਹੈ ਤੁਹਾਨੂੰ ਕਹਿਣ ਵਾਸਤੇ। ਮੈਂ ਕਿਹਾ ਵੀ ਤੁਹਾਨੂੰ ਆਉਣ ਦੀ ਕੀ ਲੋੜ ਹੈ, ਤੁਹਾਨੂੰ ਪਾਰਟੀ ਨੇ ਟਿਕਟ ਦੇ ਦਿੱਤੀ, ਮੈਂ ਆ ਰਿਹਾ। ਤੇ ਮੈਂ ਇੱਥੇ ਆ ਕੇ ਉਹਨਾਂ ਦੀ ਪੂਰੀ ਮਦਦ ਕੀਤੀ। ਲੇਕਿਨ ਉਹ ਕਿਸੇ ਮੈਨੂੰ ਇਹ ਲੱਗਦਾ ਕਿ ਉਹ ਸਿਰਫ ਇੰਨਾ ਹੀ ਚਾਹੁੰਦੇ ਕਿ ਉਹਨਾਂ ਦੇ ਪਰਿਵਾਰ ਵਿੱਚ ਹੀ ਸਭ ਕੁਝ ਰਹੇ। ਉਹਨਾਂ ਦੇ ਪਰਿਵਾਰ 'ਚ ਇੱਕ MLA ਹੈਗਾ ਤੇ MP ਵੀ ਪਹਿਲਾਂ ਰਿਹਾ ਤੇ ਹੁਣ ਮਾਤਾ ਜੀ ਬਜ਼ੁਰਗ ਵੀ ਹੋ ਗਏ ਆ। ਸੋ ਜ਼ਰੂਰੀ ਨਹੀਂ ਸੀ ਕਿ ਉਹਨਾਂ ਨੂੰ ਟਿਕਟ ਮਿਲਦਾ। ਉਹਨਾਂ ਨੂੰ ਇਹ ਰੀਕਨਸਾਈਲ ਕਰਨਾ ਚਾਹੀਦਾ ਸੀ ਤੇ ਅੱਗੇ ਵਧਣਾ ਚਾਹੀਦਾ ਸੀ। ਚੰਨੀ ਸਾਹਿਬ, ਮੌਕੇ ਦੀ ਸਰਕਾਰ ਨੂੰ ਕਿਵੇਂ ਦੇਖਦੇ ਹੋ? ਜਿਹੜੇ ਵੱਡੇ ਵੱਡੇ ਵਾਅਦੇ ਗਰੰਟੀਆਂ ਦੇ ਕੇ ਸਰਕਾਰ ਆਈ, ਉਹ ਗਰੰਟੀਆਂ ਦੇ ਵਿੱਚੋਂ ਕਿੰਨੀਆਂ ਗਰੰਟੀਆਂ ਪੂਰੀਆਂ ਹੋਈਆਂ? ਕਿਉਂਕਿ ਤੁਸੀਂ ਇੱਕ ਚੋਣ ਕੰਪੇਨ ਕਰ ਰਹੇ ਹੋ, ਲੋਕਾਂ ਦੇ ਵਿੱਚ ਵਿਚਰਦੇ ਹੋ।
ਪਿਛਲੀ 26 ਜਨਵਰੀ ਨੂੰ ਮੈਂ ਦੇਖਿਆ ਸੀ ਕਿ 26 ਜਨਵਰੀ ਦਾ ਤੇ 15 ਅਗਸਤ ਦਾ ਇੱਕ ਐਸਾ ਦਿਨ ਹੁੰਦਾ ਸੰਵਿਧਾਨ ਦਾ ਜੀ ਜਦੋਂ ਮੁੱਖ ਮੰਤਰੀ ਸਟੇਜ ਤੇ ਖੜ ਕੇ ਆਪਣੀਆਂ ਸਰਕਾਰ ਦੀਆਂ ਉਪਲਬਧੀਆਂ ਗਿਣਾਉਂਦਾ ਹੈ। ਪਰ ਮੁੱਖ ਮੰਤਰੀ ਕੋਲ ਕੋਈ ਸਰਕਾਰ ਦੀ ਉਪਲਬਧੀ ਗਿਣਾਉਣ ਨੂੰ ਹੈ ਹੀ ਨਹੀਂ ਸੀ। ਉਹ ਆਪਣੀ ਉਪਲਬਧੀ ਗਿਣਾਉਣ ਲੱਗ ਗਿਆ। ਕਹਿੰਦਾ ਜੀ ਮੇਰੇ ਖੁਸ਼ੀ ਆਉਣ ਵਾਲੀ ਹੈ। ਉਹ ਯਾਰ ਤੂੰ ਸਰਕਾਰ ਦੀ ਗੱਲ ਕਰ। ਥੋੜੇ ਦਿਨਾਂ ਬਾਅਦ ਉਹਦੇ ਬੱਚਾ ਹੋਇਆ ਤਾਂ ਮੈਨੂੰ ਪੱਤਰਕਾਰ ਕਹਿੰਦੇ ਬਈ ਜੀ ਉਹਨਾਂ ਦੇ ਬੱਚਾ ਹੋਇਆ, ਤੁਹਾਡਾ ਕਿਆ ਕਹਿਣਾ? ਮੈਂ ਕਿਹਾ ਜੀ ਉਹਨਾਂ ਨੇ ਐਲਾਨ ਕੀਤਾ ਸੀ ਕਿ ਬੱਚਾ ਹੋਣਾ ਹੈ ਤੇ ਅੱਜ ਬੱਚਾ ਹੋਇਆ। ਮੈਂ ਉਹਨਾਂ ਨੂੰ ਵਧਾਈ ਦਿੰਦਾ, ਪਰ 2 ਸਾਲ 'ਚ ਪਹਿਲੇ ਹੀ ਐਲਾਨ ਹੈ ਜਿਹੜਾ ਉਹਨਾਂ ਦਾ ਪੂਰਾ ਹੋਇਆ, ਹੋਰ ਤਾਂ ਕੁਝ ਕੀਤਾ ਨਹੀਂ। ਤੁਸੀਂ ਤਾਂ ਮੈਨੂੰ ਦੱਸੋ, ਕਿਸੇ ਪੰਚਾਇਤ ਦੇ ਹੱਥ ਤੇ 5 ਰੁਪਏ ਨਹੀਂ ਰੱਖੇ, ਕਿਸੇ ਕਾਰਪੋਰੇਸ਼ਨ ਨੂੰ ਪੈਸੇ ਨਹੀਂ ਦਿੱਤੇ, ਔਰ ਬਾਹਰ ਕਿਸ ਤਰ੍ਹਾਂ ਕੂੜਾ ਪਿਆ ਜਲੰਧਰ ਦੇ ਵਿੱਚ। ਨਸ਼ਿਆਂ ਦੀ ਇੰਨੀ ਭਰਮਾਰ ਹੋ ਗਈ ਹੈ। ਇਹ ਕਹਿੰਦੇ ਸੀ ਅਸੀਂ ਇਨਕਲਾਬੀ ਹੈ, ਨਸ਼ਾ ਖਤਮ ਕਰ ਦਾਂਗੇ। ਇੱਥੇ ਜਲੰਧਰ ਦੇ ਵਿੱਚ ਸਭ ਤੋਂ ਬੜਾ ਇਸ਼ੂ ਹੀ ਨਸ਼ਿਆਂ ਦਾ ਹੈ। ਮਾਵਾਂ ਭੈਣਾਂ ਬੱਚੇ ਨੌਜਵਾਨ ਮੁੰਡੇ ਮੇਰੇ ਸਾਹਮਣੇ ਖੜੇ ਹੋ ਜਾਂਦੇ ਜੀ ਸਾਡਾ ਨਸ਼ਾ ਖਤਮ ਕਰੋ। ਇਸ ਤਰੀਕੇ ਦੇ ਨਾਲ ਇੱਥੇ ਇਹਨਾਂ ਦੇ ਆਪਣੇ ਲੀਡਰ ਨਸ਼ਾ ਵੇਚ ਬਕਵਾ ਰਹੇ ਹੈ, ਜਿਹਦੇ ਕਰਕੇ ਇੱਥੇ ਅਰਾਜਕਤਾ ਫੈਲੀ ਹੋਈ ਹੈ। ਲੁੱਟਾਂ ਖੋਹਾਂ ਹੋ ਰਹੀਆਂ ਇੱਥੇ, ਦੜਾ ਸੱਟਾ ਚੱਲਦਾ ਇੱਥੇ, ਲਾਟਰੀ ਦਾ ਸਿਸਟਮ ਚੱਲਦਾ। ਜਿੰਨੀਆਂ ਕੁਰੀਤੀਆਂ ਸਮਾਜ ਦੇ ਵਿੱਚ ਹੋ ਸਕਦੀਆਂ ਉਸ ਤੋਂ ਵੀ ਜ਼ਿਆਦਾ ਇੱਥੇ ਜਲੰਧਰ ਦੇ ਵਿੱਚ ਇਹਨਾਂ ਦੇ ਆਪਣੇ ਲੀਡਰਾਂ ਵੱਲੋਂ ਫੈਲਾਈਆਂ ਜਾ ਰਹੀਆਂ, ਜਿਹਦੇ ਨਾਲ ਲੋਕ ਬੜੇ ਤੰਗ ਹੈ। ਤੇ ਇਸ ਕਰਕੇ ਕਿ ਤੁਸੀਂ ਕਹਿੰਦੇ ਹੋ ਕਿ ਆਮ ਆਦਮੀ ਨੇ ਕੀ ਕੀਤਾ, ਇਹਨਾਂ ਨੇ 2 ਸਾਲ ਦੇ ਵਿੱਚ ਨੁਕਸਾਨ ਕੀਤਾ ਪੰਜਾਬ ਦਾ। 80,000 ਕਰੋੜ ਕਰਜ਼ਾ ਲੈ ਲਿਆ, 1 ਰੁਪਈਆ ਥੱਲੇ ਕਿਤੇ ਲੱਗਿਆ ਵਾ ਨਹੀਂ ਲੱਗਦਾ। ਇਸ ਕਰਕੇ ਇਹਨਾਂ ਨੇ ਸਾਡੇ ਪੈਸੇ ਜਹਾਜ਼ਾਂ ਦੇ ਧੂਏ 'ਚ ਰੋਲਤੇ। ਇਹਨਾਂ ਨੇ ਆਮ ਆਦਮੀ ਪਾਰਟੀ ਦੀ ਮਸ਼ਹੂਰੀਆਂ ਕਰਨ ਵਾਸਤੇ ਸਾਡਾ ਪੈਸਾ ਖਤਮ ਕਰਤਾ। ਇਹ ਲੋਕ ਕਿਸੇ ਤਰ੍ਹਾਂ ਵੀ ਪੰਜਾਬ ਦੇ ਪ੍ਰਸ਼ਾਸਕ ਰਾਜੇ ਜਾਂ ਮੁੱਖ ਮੰਤਰੀ ਰਹਿਣ ਦੇ ਕਾਬਿਲ ਨਹੀਂ ਹੈ। ਜਿਹੜੇ ਕਹਿੰਦੇ ਸੀ ਖੜਾਂਗੇ ਨਾ ਤੇਰੇ ਛੱਡ ਕੇ ਮੈਦਾਨ ਭੱਜ ਗਏ, ਤੁਸੀਂ ਵੀ ਪਿਛਲੀ ਇੰਟਰਵਿਊ ਦੇ ਵਿੱਚ ਇੱਕ ਜ਼ਿਕਰ ਕੀਤਾ, ਤਾਂ ਕਿਹੜੇ ਬੰਦੇ ਸੀ ਜਿਹੜੇ ਮੈਦਾਨ ਛੱਡ ਕੇ ਭੱਜ ਗਏ? ਨਹੀਂ, ਉਹ ਤਾਂ ਕਿਸੇ ਨੇ ਇਹਦੇ ਬਾਰੇ ਪੁੱਛਿਆ ਸੀ, ਚੌਧਰੀ ਬਾਰੇ ਜਾਂ ਸਾਡੇ ਅਸਲ ਦੇ ਵਿੱਚ 2-3 ਲੀਡਰ ਜ਼ਰੂਰ ਗਏ ਹੈ, ਵਰਕਰ ਕੋਈ ਨਹੀਂ ਖੜਾ, ਲੋਕ ਉੱਥੇ ਹੀ ਖੜੇ ਹੈ। ਕਹਿੰਦਾ ਉਹ ਮੌਸਮ ਵਾਂਗੂ ਬਦਲ ਗਏ, ਅਸੀਂ ਰੁੱਖਾਂ ਵਾਂਗੂ ਖੜੇ ਰਹੇ। ਲੋਕ ਉਸੇ ਤਰ੍ਹਾਂ ਖੜੇ ਹੈ ਰੁੱਖਾਂ ਵਾਂਗੂ। ਲੋਕ ਪਾਰਟੀ ਦੀ ਮਦਦ ਕਰ ਰਹੇ ਹੈ। ਕਿਸੇ ਲੋਕਾਂ ਨੇ ਸਾਬਤ ਕਰਤਾ ਕਿ ਅਸੀਂ ਤੁਹਾਨੂੰ ਲੀਡਰ ਬਣਾਉਂਦੇ ਹੋ, ਤੁਸੀਂ ਸਾਨੂੰ ਵੋਟਰ ਨਹੀਂ ਬਣਾਉਂਦੇ। ਤੇ ਲੋਕ ਨੇ ਇਹ ਵੀ ਸਾਬਤ ਕਰਤਾ ਕਿ ਜੇ ਤੁਸੀਂ ਬਦਲੋਗੇ ਤਾਂ ਅਸੀਂ ਨਹੀਂ ਬਦਲਦੇ, ਅਸੀਂ ਆਪਣੀ ਪਾਰਟੀ ਔਰ ਸਮਾਜ ਔਰ ਲੋਕਾਂ ਦੀ ਬਿਹਤਰੀ ਵਾਸਤੇ ਖੜੇ ਆ। ਜਿਵੇਂ ਪੰਜਾਬ ਦੇ ਮੌਸਮ ਬਦਲ ਰਹੇ ਨੇ, ਉਵੇਂ ਜ਼ਿਕਰੀ ਸਿਆਸਤਦਾਨ ਵੀ ਬਦਲ ਰਹੇ ਨੇ। ਤੁਹਾਡੇ ਅਜ਼ੀਜ਼ ਰਹੇ ਦਲਵੀਰ ਸਿੰਘ ਗੋਲਡੀ, ਉਹ ਵੀ ਆਮ ਆਦਮੀ ਪਾਰਟੀ 'ਚ ਚਲੇ ਗਏ। ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਦੇ ਵੱਲੋਂ ਕੱਲ੍ਹ ਇੱਕ ਕੰਪੇਨ ਕਰੀ ਜਾ ਰਹੀ ਸੀ, ਕਹਿ ਰਹੇ ਸੀ ਕਿ ਦੂਜੀਆਂ ਪਾਰਟੀਆਂ ਨੂੰ ਲੀਡਰ ਹੀ ਨਹੀਂ ਮਿਲ ਰਹੇ, ਉਹ ਸਾਡੇ ਤੋਂ ਮੰਗ ਰਹੇ ਨੇ ਲੀਡਰ। ਭਗਵੰਤ ਮਾਨ ਕਹਿ ਰਿਹਾ ਸੀ ਇਹ, ਕਹਿੰਦੇ ਛੱਜ ਤਾਂ ਬੋਲੇ, ਛਾਨਣੀ ਵੀ ਬੋਲੇ। ਤੁਸੀਂ ਦੱਸੋ, ਇੱਥੇ ਬਾਈ ਇਲੈਕਸ਼ਨ ਆਈ, ਇਹਨਾਂ ਨੂੰ ਬੰਦਾ ਨਹੀਂ ਮਿਲਿਆ, ਇਹਨਾਂ ਨੇ ਕਾਂਗਰਸ 'ਚੋਂ ਰਿੰਕੂ ਲਿਆ। ਉਸ ਤੋਂ ਬਾਅਦ ਹੁਣ ਫੇਰ ਰਿੰਕੂ ਇਹਨਾਂ ਨੂੰ ਛੱਡ ਕੇ ਚਲੇ ਗਿਆ, ਫੇਰ ਬੰਦਾ ਨਹੀਂ ਮਿਲਿਆ, ਇਹਨਾਂ ਨੇ ਅਕਾਲੀਆਂ 'ਚੋਂ ਢੀਨੂ ਲਿਆ। ਆ ਹੁਸ਼ਿਆਰਪੁਰ ਦੇ ਵਿੱਚ ਇਹ ਚੱਬੇਵਾਲ ਨੂੰ ਕਾਂਗਰਸ 'ਚੋਂ ਲਿਆ ਕੇ ਖੜਾ ਕੀਤਾ ਹੈ। ਫਤਿਹਗੜ੍ਹ ਸਾਹਿਬ ਦੇ ਵਿੱਚ ਕਾਂਗਰਸ 'ਚੋਂ ਜੀਪੀ ਨੂੰ ਲਿਜਾ ਕੇ ਖੜਾ ਕੀਤਾ ਹੈ। ਮੈਂ ਪੁੱਛਣਾ ਚਾਹੁੰਦਾ ਹਾਂ ਕਿ ਬੰਦੇ ਤਾਂ ਤੁਹਾਨੂੰ ਨਹੀਂ ਮਿਲ ਰਹੇ, ਪਰ ਮੈਂ ਇਹ ਵੀ ਪੁੱਛਣਾ ਚਾਹੁੰਦਾ ਕਿ ਜਿਹੜੇ ਇਨਕਲਾਬ ਦੇ ਨਾਅਰੇ ਥੱਲੇ ਨੌਜਵਾਨ ਆਏ ਸੀ ਤੁਹਾਡੇ ਕੋਲ, ਜਿਨ੍ਹਾਂ ਨੇ ਆਪਣੇ ਘਰ ਦਾ ਦਾਅ 'ਤੇ ਲਾਤੇ, ਜਿਨ੍ਹਾਂ ਨੇ ਆਪਣੀ ਸਾਰਾ ਕੁਝ ਦਾਅ 'ਤੇ ਲਾ ਕੇ ਪਾਰਟੀ ਨੂੰ ਇਹ ਸਮਝ ਕੇ ਤਗੜਾ ਕੀਤਾ ਕਿ ਤੁਸੀਂ ਇਨਕਲਾਬੀ ਹੋ, ਉਹਨਾਂ ਨੂੰ ਕਿਉਂ ਨਹੀਂ ਟਿਕਟ? ਕਿਉਂ ਨੌਜਵਾਨਾਂ ਨੂੰ ਤੁਸੀਂ ਬਰਗਲਾ ਕੇ ਪਿੱਛੇ ਤਾਂ ਲਾਇਆ, ਲੇਕਿਨ ਟਿਕਟਾਂ ਨਹੀਂ? ਟਿਕਟਾਂ ਤੁਸੀਂ ਫੇਰ ਬਾਹਰ ਤੋਂ ਲਿਆ ਕੇ ਦਿੰਦੇ ਹੋ। ਤੁਸੀਂ ਪਹਿਲਾਂ ਕਹਿੰਦੇ ਸੀ ਅਸੀਂ ਤਾਂ ਫੜੀ ਵਾਲੇ ਨੂੰ ਵੀ MLA ਮੰਤਰੀ ਬਣਾ ਦਿੰਦੇ, ਹੁਣ ਕਿਉਂ ਨਹੀਂ ਦਿੱਤੀ ਉਹਨਾਂ ਨੂੰ ਟਿਕਟਾਂ ਜਿਹੜੇ ਤੁਹਾਡੇ ਪਿੱਛੇ ਲੱਗੇ ਹੋਏ ਸੀ? ਇਹਨਾਂ ਦੀਆਂ ਇਹ ਕਹਿੰਦੇ ਸੀ ਅਸੀਂ ਕਿਸੇ ਨਾਲ ਅਲਾਇੰਸ ਨਹੀਂ ਕਰਦੇ, ਹੁਣ ਕਾਂਗਰਸ ਨਾਲ ਵੀ ਕੀਤਾ ਹੋਇਆ, ਇਹ ਇੰਡੀਆ ਅਲਾਇੰਸ ਵਿੱਚ ਵੀ ਹੈਗੇ। ਇਹ ਕਹਿੰਦੇ ਸੀ ਅਸੀਂ ਬਾਹਰੋਂ ਬੰਦਾ ਨਹੀਂ ਲਿਆਉਂਦੇ, ਇਹ ਕਹਿੰਦੇ ਸੀ ਅਸੀਂ VIP ਕਲਚਰ ਖਤਮ ਕਰ ਦਾਂਗੇ, ਇਹ ਕਹਿੰਦੇ ਜੀ ਅਸੀਂ ਕਰਪਸ਼ਨ ਨਹੀਂ ਕਰਾਂਗੇ। ਇੱਥੇ ਦੁਨੀਆ ਭਰ ਦੀ ਕਰਪਸ਼ਨ ਹੋ ਰਹੀ, ਦੁਨੀਆ ਭਰ ਦੇ ਨਸ਼ੇ ਵਿਕ ਰਹੇ। ਕਿਹੜੀ ਆਈਡੀਓਲੋਜੀ ਪਰ ਭਗਵੰਤ ਮਾਨ ਖੜਾ ਹੈ? ਕਰ ਕਿਆ ਰਿਹਾ ਹੈ? ਮੈਂ ਪਹਿਲਾਂ ਕਿਹਾ ਸੀ ਸ਼ਰਾਬੀ ਨੂੰ ਤਾਂ ਕੋਈ ਨਿਆਣਾ ਨਹੀਂ ਫੜਾਉਂਦਾ, ਆਪਾਂ ਪੰਜਾਬ ਸਾਂਭੀ ਜਾਂਦੇ ਹਾਂ। ਤੇ ਅੱਜ ਪੰਜਾਬ ਦਾ ਇੰਨਾ ਬੜਾ ਨੁਕਸਾਨ ਹੋ ਗਿਆ, ਪਿਛਲੇ 2 ਸਾਲ ਕਾਲੇ ਅੱਖਰਾਂ 'ਚ ਲਿਖਣ ਵਾਲੇ ਸਾਲ ਬਣ ਗਏ ਆ। ਤੇ ਜੇ ਇਹ ਹੋਰ ਥੋੜ੍ਹੀ ਦੇਰ ਰਹਿ ਗਏ ਤਾਂ ਇਹ ਪੰਜਾਬ ਨੂੰ ਬਿਲਕੁਲ ਮਲੀਆ ਮੇਟ ਕਰ ਦੇਣਗੇ। ਮੈਂ ਇਹ ਦੱਸ ਰਿਹਾ ਤੁਹਾਨੂੰ ਕਿ ਆਹ
4 ਤਰੀਕ ਲੰਘਣੀ ਹੈ ਜੀ। 2 ਮਹੀਨੇ ਦੇ ਵਿੱਚ ਇਹ ਜਿਹੜੀ ਸਰਕਾਰ ਹੈ ਚਲਦੀ ਹੋ ਜਾਣੀ ਹੈ, ਗਿਰ ਜਾਣੀ ਹੈ। ਪੰਜਾਬ ਦੇ ਪੁੱਤਾਂ ਦੇ ਉੱਪਰ NSA ਲੱਗ ਗਈ, ਪੰਜਾਬ ਦੇ ਪੁੱਤਾਂ ਨੂੰ ਡਿਬਰੂਗੜ੍ਹ ਦੇ ਵਿੱਚ ਭੇਜ ਦਿੱਤਾ ਗਿਆ, ਜੇਲ੍ਹਾਂ ਭਰ ਦਿੱਤੀਆਂ ਗਈਆਂ ਲਗਾਤਾਰ। ਮਾਹੌਲ ਫਿਰ ਉਹੀ 84 ਤੋਂ ਲੈ ਕੇ 95 ਤੱਕ ਦਾ ਜੋ ਦੌਰ ਪੰਜਾਬ ਨੇ ਦੇਖਿਆ ਉਹ ਸਾਹਮਣੇ ਹੂਬਹੂ ਖੜਾ ਕਰ ਦਿੱਤਾ। ਇਹ ਉਸ ਮਾਹੌਲ ਦੇ ਵਿੱਚੋਂ ਕਿਵੇਂ ਗੁਜ਼ਰੇ? ਪੰਜਾਬ ਦੇ ਲੋਕ ਸੱਚੀ ਮੁੱਚੀ ਇਹਨਾਂ ਨੂੰ ਸੱਚੇ ਸਮਝ ਕੇ ਗੱਲਾਂ ਵਿੱਚ ਆ ਗਏ। ਇਹਨਾਂ ਨੇ ਲੋਕਾਂ ਨੂੰ ਬੜਾ ਭਾਰੀ ਧੋਖਾ ਦਿੱਤਾ ਹੈ। ਕਿਸਾਨੀ ਨੂੰ ਇਹ ਕਹਿੰਦਾ ਜੀ ਮੈਂ ਕਿਸਾਨ ਦਾ ਪੁੱਤ ਹੈ, ਤੁਸੀਂ ਮੈਨੂੰ ਜਿਤਾਓ। ਜਿੰਨਾ ਕਿਸਾਨੀ ਦਾ ਨੁਕਸਾਨ ਭਗਵੰਤ ਮਾਨ ਨੇ ਕੀਤਾ ਕਦੇ ਕਿਸੇ ਨੇ ਨਹੀਂ ਕੀਤਾ। 12,000 ਮੁਆਵਜ਼ਾ ਹੁੰਦਾ ਸੀ, ਮੈਂ 2-3 ਮਹੀਨੇ ਮੁੱਖ ਮੰਤਰੀ ਰਿਹਾ, 17,000 ਕਰਕੇ 17,000 ਦਾ ਜਿੰਨਾ ਨਰਮਾ ਮਾਲ ਵਿੱਚ ਖਰਾਬ ਹੋਇਆ ਸੀ ਸਭ ਨੂੰ ਮੁਆਵਜ਼ਾ 17,000 ਪਲੱਸ 10% ਉਹਨਾਂ ਦੇ ਚੋਗਿਆਂ ਨੂੰ ਲੇਬਰ ਨੂੰ ਵੀ ਦਿੱਤਾ। ਤੇ ਇਸ ਬੰਦੇ ਨੇ ਕਿਹਾ ਸੀ ਮੈਂ ਮੁਰਗੀਆਂ ਦੇ ਵੀ ਦੇਵਾਂਗਾ, ਆਂਡਿਆਂ ਦੇ ਵੀ ਦੇਵਾਂਗਾ। 5 ਰੁਪਏ ਕਿਸੇ ਦੇ ਹੱਥ ਤੇ ਮੁਆਵਜ਼ਾ ਨਹੀਂ ਰੱਖਿਆ। ਮੁਆਵਜ਼ਾ 17,000 ਤੋਂ ਘਟਾ ਕੇ 6700 ਕਰਤਾ। ਕਿਸਾਨਾਂ ਦੀ ਉਹ ਕਟਾਈ ਕੀਤੀ ਹੈ ਇਹਨੇ। ਹਰਿਆਣੇ 'ਚੋਂ ਆ ਕੇ ਇੱਧਰ ਗੋਲੀਆਂ ਚਲਾਈਆਂ, ਸਾਡੇ ਕਿਸਾਨ ਮਾਰਿਆ ਗਿਆ, ਸਾਡੇ ਉੱਥੇ ਨੌਜਵਾਨ ਔਰ ਕਿਸਾਨ ਫੱਟੜ ਹੋਏ, ਕਿਸੇ ਤੇ ਇਹਨੇ ਕੋਈ ਕਾਰਵਾਈ ਨਹੀਂ ਕੀਤੀ। ਸਿੱਖੀ ਦੇ ਖਿਲਾਫ ਇਹ ਕਹਿੰਦਾ ਸੀ ਮੈਂ ਸਿੱਖ ਹਾਂ। ਇਹਨੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਗ੍ਰੰਥੀ ਦੱਸਿਆ। ਇਹਨੇ SGPC ਦਾ ਐਕਟ ਅਮੈਂਡ ਕੀਤਾ ਜਿਹੜਾ ਅੱਜ ਤੱਕ ਨਾ ਕਾਂਗਰਸ ਕਰ ਸਕੀ, ਨਾ BJP ਕਰ ਸਕੀ, ਨਾ ਅੰਗਰੇਜ਼ ਕਰ ਸਕੇ। ਔਰ ਇਹ ਸੰਧੀ ਸੀ ਕਿ SGPC ਦਾ ਜਿਹੜਾ 1925 ਦਾ ਸਿੱਖ ਐਕਟ ਹੈ ਉਹਨੂੰ ਤੁਸੀਂ ਅਮੈਂਡ ਨਹੀਂ ਕਰ ਸਕਦੇ ਬਿਨਾਂ ਕੌਨਫੀਡੈਂਸ ਲਏ ਵੇ SGPC ਨੂੰ ਜਾਂ ਸਿੱਖ ਕੌਮ ਨੂੰ। ਇਸ ਨੇ ਲੋਕਾਂ ਦੇ ਨਾਲ ਗਰਦਾਰੀ ਕੀਤੀ, ਸਿੱਖਾਂ ਦੇ ਨਾਲ। ਸਿੱਖਾਂ ਦੇ ਕਾਨੂੰਨ ਨੂੰ ਇਹਨੇ ਅਮੈਂਡ ਕੀਤਾ। ਅਜਿਹੇ ਬੰਦੇ ਨੂੰ ਕਿਆ ਰਗੜ ਕੇ ਫੋੜੇ ਪਰ ਲਾਣਾ? ਕਿੱਧਰ ਦਾ ਇਹ ਸਿੱਖ ਹੈ, ਕਿੱਧਰ ਦਾ ਇਹ ਕਿਸਾਨ ਹੈ? ਇਹ ਦੁਸ਼ਮਣ ਹੈ ਇਹਨਾਂ ਜਮਾਤਾਂ ਦਾ। ਇਸ ਬੰਦੇ ਦਾ ਕਿਆ ਦੀਨ ਧਨ ਮੈਨੂੰ ਨਹੀਂ ਪਤਾ, ਲੇਕਿਨ ਇਹ ਸਿੱਖ ਨਹੀਂ ਹੈ, ਇਹ ਕਿਸਾਨ ਨਹੀਂ ਹੈ, ਇਹ ਪੰਜਾਬ ਵਿਰੋਧੀ ਬੰਦਾ ਹੈ। ਤੁਸੀਂ ਕਹਿ ਰਹੇ ਹੋ ਕਿ ਸਿੱਖ ਨਹੀਂ, ਕਿਸਾਨ ਨਹੀਂ, ਪਰ ਮੁੱਖ ਮੰਤਰੀ ਸਾਹਿਬ ਤਾਂ ਇਹ ਕਹਿੰਦੇ ਕਿ ਅਸੀਂ ਰਾਤ ਨੂੰ 2-2 ਵਜੇ ਤੱਕ ਮੀਟਿੰਗਾਂ ਕਰਵਾਉਂਦੇ ਰਹੇ ਹਾਂ ਕਿਸਾਨਾਂ ਦੀਆਂ। ਅੱਜ ਤੱਕ ਕਿਹੜਾ ਮੁੱਖ ਮੰਤਰੀ ਜਿਹੜਾ ਰਾਤ ਨੂੰ 2-2 ਵਜੇ ਤੱਕ ਉੱਠਦਾ ਰਿਹਾ? ਹਾਲਾਂਕਿ ਅਸੀਂ ਤੁਹਾਨੂੰ ਦੇਖਦੇ ਰਹੇ ਹਾਂ, ਤੁਸੀਂ ਚੱਲਦੇ ਫਿਰਦੇ ਰਹੇ ਹੋਗੇ। ਉਹ ਕਹਿੰਦਾ ਜੀ ਮੈਂ ਵਕੀਲ ਬਣਿਆ, ਇਹੀ ਕਹਿੰਦਾ ਕਿਸਾਨਾਂ ਦਾ। ਇਹੋ ਜਿਹੇ ਮਾੜੇ ਵਕੀਲ ਤੇ ਕਿਆ ਕਰਾਉਣਾ ਹੈ ਜਿਹੜਾ ਸਾਰੇ ਕੇਸ ਹਾਰ ਜਾਵੇ? ਉਹ ਇਹੋ ਜਿਹੇ ਵਕੀਲ ਨੂੰ ਕਰਨਾ ਚਾਹੀਦਾ। ਅਜਿਹੇ ਮੀਡੀਏਟਰ, ਇਹੋ ਜਿਹੇ ਲੀਡਰ ਤੋਂ ਕਿਆ ਕਰਾਉਣਾ ਜਿਹੜਾ ਆਪਣੇ ਬੰਦਿਆਂ ਪਰ ਤਾਂ ਚਲਵਾਵੇ ਗੋਲੀਆਂ, ਉਹਨਾਂ ਨੂੰ ਕਰੇ ਫੱਟੜ, ਉਹਨਾਂ ਪਰ ਅਥਰੂ ਗੈਸ ਚੱਲੇ ਤੇ ਦੂਜਿਆਂ ਤੇ ਕੋਈ ਕਾਰਵਾਈ ਨਾ ਕਰੇ। ਜਿਹੜਾ ਜਲੰਧਰ ਸੀਟ ਆ ਇਸ ਨੂੰ ਕਾਫੀ ਹੌਟ ਸੀਟ ਮੰਨਿਆ ਗਿਆ। ਜਦੋਂ ਬਾਈ ਇਲੈਕਸ਼ਨ ਹੋਈ ਉਦੋਂ ਚੌਧਰੀ ਪਰਿਵਾਰ ਤੁਹਾਡੇ ਨਾਲ ਹਿੱਕ ਠੋਕ ਕੇ ਖੜਾ ਸੀ, ਚੌਧਰੀ ਪਰਿਵਾਰ ਨੂੰ ਟਿਕਟ ਦਿੱਤੀ ਗਈ। ਇਸ ਵਾਰ ਜਿਹੜਾ ਕਿ ਉਹ ਵੀ ਬਦਲ ਚੁੱਕੇ ਨੇ। ਇਹ ਚੌਧਰੀ ਪਰਿਵਾਰ ਦੇ ਨਾਲ ਮੈਂ ਖੜਾ ਸੀ ਹਿੱਕ ਠੋਕ ਕੇ ਜਦੋਂ ਉਹਨਾਂ ਨੂੰ ਟਿਕਟ ਮਿਲੀ। ਮੌਕੇ ਦੀ ਸਰਕਾਰ ਨੂੰ ਕਿਵੇਂ ਦੇਖਦੇ ਹੋ? ਜਿਹੜੇ ਵੱਡੇ ਵੱਡੇ ਵਾਅਦੇ ਗਰੰਟੀਆਂ ਦੇ ਕੇ ਸਰਕਾਰ ਆਈ, ਉਹ ਗਰੰਟੀਆਂ ਦੇ ਵਿੱਚੋਂ ਕਿੰਨੀਆਂ ਗਰੰਟੀਆਂ ਪੂਰੀਆਂ ਹੋਈਆਂ? ਕਿਉਂਕਿ ਤੁਸੀਂ ਇੱਕ ਚੋਣ ਕੰਪੇਨ ਕਰ ਰਹੇ ਹੋ, ਲੋਕਾਂ ਦੇ ਵਿੱਚ ਵਿਚਰਦੇ ਹੋ। 26 ਜਨਵਰੀ ਦਾ ਤੇ 15 ਅਗਸਤ ਦਾ ਇੱਕ ਐਸਾ ਦਿਨ ਹੁੰਦਾ ਸੰਵਿਧਾਨ ਦਾ ਜਦੋਂ ਮੁੱਖ ਮੰਤਰੀ ਸਟੇਜ ਤੇ ਖੜ ਕੇ ਆਪਣੀਆਂ ਸਰਕਾਰ ਦੀਆਂ ਉਪਲਬਧੀਆਂ ਗਿਣਾਉਂਦਾ ਹੈ। ਪਰ ਮੁੱਖ ਮੰਤਰੀ ਕੋਲ ਕੋਈ ਸਰਕਾਰ ਦੀ ਉਪਲਬਧੀ ਗਿਣਾਉਣ ਨੂੰ ਹੈ ਹੀ ਨਹੀਂ ਸੀ। ਉਹ ਆਪਣੀ ਉਪਲਬਧੀ ਗਿਣਾਉਣ ਲੱਗ ਗਿਆ। ਕਹਿੰਦਾ ਜੀ ਮੇਰੇ ਖੁਸ਼ੀ ਆਉਣ ਵਾਲੀ ਹੈ। ਉਹ ਯਾਰ ਤੂੰ ਸਰਕਾਰ ਦੀ ਗੱਲ ਕਰ। ਥੋੜੇ ਦਿਨਾਂ ਬਾਅਦ ਉਹਦੇ ਬੱਚਾ ਹੋਇਆ ਤਾਂ ਮੈਨੂੰ ਪੱਤਰਕਾਰ ਕਹਿੰਦੇ ਬਈ ਜੀ ਉਹਨਾਂ ਦੇ ਬੱਚਾ ਹੋਇਆ, ਤੁਹਾਡਾ ਕਿਆ ਕਹਿਣਾ? ਮੈਂ ਕਿਹਾ ਜੀ ਉਹਨਾਂ ਨੇ ਐਲਾਨ ਕੀਤਾ ਸੀ ਕਿ ਬੱਚਾ ਹੋਣਾ ਹੈ ਤੇ ਅੱਜ ਬੱਚਾ ਹੋਇਆ। ਮੈਂ ਉਹਨਾਂ ਨੂੰ ਵਧਾਈ ਦਿੰਦਾ, ਪਰ 2 ਸਾਲ ਤੋਂ ਪਹਿਲੇ ਹੀ ਐਲਾਨ ਹੈ ਜਿਹੜਾ ਉਹਨਾਂ ਦਾ ਪੂਰਾ ਹੋਇਆ, ਹੋਰ ਤਾਂ ਕੁਝ ਕੀਤਾ ਨਹੀਂ। ਕਿ ਤੁਸੀਂ ਕਹਿੰਦੇ ਹੋ ਕਿ ਆਮ ਆਦਮੀ ਨੇ ਕੀ ਕੀਤਾ? ਇਹਨਾਂ ਨੇ 2 ਸਾਲ ਦੇ ਵਿੱਚ ਨੁਕਸਾਨ ਕੀਤਾ ਪੰਜਾਬ ਦਾ। 80,000 ਕਰੋੜ ਕਰਜ਼ਾ ਲੈ ਲਿਆ, 1 ਰੁਪਈਆ ਥੱਲੇ ਕਿਤੇ ਲੱਗਿਆ ਵਾ ਨਹੀਂ ਲੱਗਦਾ। ਇਸ ਕਰਕੇ ਇਹਨਾਂ ਨੇ ਸਾਡੇ ਪੈਸੇ ਜਹਾਜ਼ਾਂ ਦੇ ਧੂਏ 'ਚ ਰੋਲਤੇ। ਇਹਨਾਂ ਨੇ ਆਮ ਆਦਮੀ ਪਾਰਟੀ ਦੀ ਮਸ਼ਹੂਰੀਆਂ ਕਰਨ ਵਾਸਤੇ ਸਾਡਾ ਪੈਸਾ ਖਤਮ ਕਰਤਾ। ਇਹ ਲੋਕ ਕਿਸੇ ਤਰ੍ਹਾਂ ਵੀ ਪੰਜਾਬ ਦੇ ਪ੍ਰਸ਼ਾਸਕ ਰਾਜੇ ਜਾਂ ਮੁੱਖ ਮੰਤਰੀ ਰਹਿਣ ਦੇ ਕਾਬਿਲ ਨਹੀਂ ਹੈ। ਜਿਹੜੀ ਕਹਿੰਦੇ ਸੀ ਖੜਾਂਗੇ ਨਾ ਤੇਰੇ ਛੱਡ ਕੇ ਮੈਦਾਨ ਭੱਜ ਗਏ, ਤੁਸੀਂ ਵੀ ਪਿਛਲੀ ਇੰਟਰਵਿਊ ਦੇ ਵਿੱਚ ਇੱਕ ਜ਼ਿਕਰ ਕੀਤਾ। ਉਹ ਕਿਹੜੇ ਬੰਦੇ ਸੀ ਜਿਹੜੇ ਮੈਦਾਨ ਛੱਡ ਕੇ ਭੱਜ ਗਏ? ਮੌਸਮ ਵਾਂਗੂ ਬਦਲ ਗਏ, ਅਸੀਂ ਰੁੱਖਾਂ ਵਾਂਗੂ ਖੜੇ ਰਹੇ। ਲੋਕ ਉਸੇ ਤਰ੍ਹਾਂ ਖੜੇ ਆ ਰੁੱਖਾਂ ਵਾਂਗੂ। ਲੋਕ ਪਾਰਟੀ ਦੀ ਮਦਦ ਕਰ ਰਹੇ
ਜਿਵੇਂ ਪੰਜਾਬ ਦੇ ਮੌਸਮ ਬਦਲ ਰਹੇ ਨੇ ਉਵੇਂ ਜ਼ਿਕਰੀ ਸਿਆਸਤਦਾਨ ਵੀ ਬਦਲ ਰਹੇ ਨੇ। ਤੁਹਾਡੇ ਅਜ਼ੀਜ਼ ਰਹੇ ਦਲਵੀਰ ਸਿੰਘ ਗੋਲਡੀ, ਉਹ ਵੀ ਆਮ ਆਦਮੀ ਪਾਰਟੀ ਚਲੇ ਗਏ। ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਦੇ ਵੱਲੋਂ ਕੱਲ ਇੱਕ ਕੰਪੇਨ ਕਰੀ ਜਾ ਰਹੀ ਸੀ, ਕਹਿ ਰਹੇ ਸੀ ਕਿ ਦੂਜੀਆਂ ਪਾਰਟੀਆਂ ਨੂੰ ਲੀਡਰ ਹੀ ਨਹੀਂ ਮਿਲ ਰਹੇ, ਉਹ ਸਾਡੇ ਤੋਂ ਮੰਗ ਰਹੇ ਨੇ ਲੀਡਰ। ਕਹਿੰਦੇ ਛੱਜ ਤਾਂ ਬੋਲੇ, ਛਾਨਣੇ ਵੀ ਬੋਲੇ। ਤੁਸੀਂ ਦੱਸੋ, ਇੱਥੇ ਬਾਈ ਇਲੈਕਸ਼ਨ ਆਈ, ਇਹਨਾਂ ਨੂੰ ਬੰਦਾ ਨਹੀਂ ਮਿਲਿਆ, ਇਹਨਾਂ ਨੇ ਕਾਂਗਰਸ ਚੋਂ ਰਿੰਕੂ ਲਿਆ। ਉਸ ਤੋਂ ਬਾਅਦ ਹੁਣ ਫੇਰ ਰਿੰਕੂ ਇਹਨਾਂ ਨੂੰ ਛੱਡ ਕੇ ਚਲੇ ਗਿਆ, ਫੇਰ ਬੰਦਾ ਨਹੀਂ ਮਿਲਿਆ, ਇਹਨਾਂ ਨੇ ਅਕਾਲੀਆਂ ਚੋਂ ਨੂੰ ਲਿਆ। ਮੈਂ ਪਹਿਲਾਂ ਕਿਹਾ ਸੀ ਸ਼ਰਾਬੀ ਨੂੰ ਤਾਂ ਕੋਈ ਨਿਆਣਾ ਨਹੀਂ ਪੜਾਉਂਦਾ, ਆਪਾਂ ਪੰਜਾਬ ਸਾਂਭੀ ਜਾਂਦੇ ਹਾਂ। ਤੇ ਅੱਜ ਪੰਜਾਬ ਦਾ ਇੰਨਾ ਬੜਾ ਨੁਕਸਾਨ ਹੋ ਗਿਆ, ਪਿਛਲੇ 2 ਸਾਲ ਕਾਲੇ ਅੱਖਰਾਂ 'ਚ ਲਿਖਣ ਵਾਲੇ ਸਾਲ ਬਣ ਗਏ ਆ। ਤੇ ਜੇ ਇਹ ਹੋਰ ਥੋੜੀ ਦੇਰ ਰਹਿ ਗਏ ਤਾਂ ਇਹ ਪੰਜਾਬ ਨੂੰ ਬਿਲਕੁਲ ਮਲੀਆ ਮੀਟ ਕਰ ਦੇਣਗੇ। ਇਹਨਾਂ ਨੇ ਲੋਕਾਂ ਨੂੰ ਬੜਾ ਭਾਰੀ ਧੋਖਾ ਦਿੱਤਾ ਹੈ। ਕਿਸਾਨੀ ਨੂੰ ਇਹ ਕਹਿੰਦਾ ਜੀ ਮੈਂ ਕਿਸਾਨ ਦਾ ਪੁੱਤ ਹਾਂ, ਤੁਸੀਂ ਮੈਨੂੰ ਜਿਤਾਓ। ਜਿੰਨਾ ਕਿਸਾਨੀ ਦਾ ਨੁਕਸਾਨ ਭਗਵੰਤ ਮਾਨ ਨੇ ਕੀਤਾ ਕਦੇ ਕਿਸੇ ਨੇ ਨਹੀਂ ਕੀਤਾ। ਤੇ ਇਸ ਬੰਦੇ ਨੇ ਕਿਹਾ ਸੀ ਮੈਂ ਮੁਰਗੀਆਂ ਦੇ ਵੀ ਦੇਵਾਂਗਾ, ਆਂਡਿਆਂ ਦੇ ਵੀ ਦੇਵਾਂਗਾ। 5 ਰੁਪਏ ਕਿਸੇ ਦੇ ਹੱਥ ਦੇ ਮੁਆਵਜ਼ਾ ਨਹੀਂ ਰੱਖਿਆ। ਮੁਆਵਜ਼ਾ 17,000 ਤੋਂ ਘਟਾ ਕੇ 6700 ਕਰਤਾ। ਸਿੱਖੀ ਦੇ ਖਿਲਾਫ ਇਹ ਕਹਿੰਦਾ ਸੀ ਮੈਂ ਸਿੱਖ ਹਾਂ। ਇਹਨੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਗ੍ਰੰਥੀ ਦੱਸਿਆ। ਸਿੱਖਾਂ ਦੇ ਕਾਨੂੰਨ ਨੂੰ ਇਹਨੇ ਅਮੈਂਡ ਕੀਤਾ। ਅਜਿਹੇ ਬੰਦੇ ਨੂੰ ਕਿਆ ਰਗੜ ਕੇ ਫੋੜੇ ਪਰ ਲਾਣਾ, ਕਿੱਧਰ ਦਾ ਇਹ ਸਿੱਖ ਹੈ। ਸਿਰ ਤੇ ਤਾਜ ਵੇਖਣ ਨੂੰ ਜਵਾਨਾ ਰੁਕ ਗਿਆ ਏ, ਫਿਰ ਉਹੀ ਪਰਵਾਜ਼ ਵੇਖਣ ਨੂੰ। ਤਾਂ ਵਾਕਈ ਜਿਹੜਾ ਕਿ ਜਵਾਨਾ ਇੱਕ ਸਮੇਂ ਦੇ ਲਈ ਰੁਕ ਗਿਆ ਸੀ ਕਿ ਸਰਦਾਰ ਚਰਨਜੀਤ ਸਿੰਘ ਚੰਨੀ ਜਿਹੜੇ ਕਿ ਸਾਬਕਾ ਮੁੱਖ ਮੰਤਰੀ ਨੇ, ਫਿਰ ਕਦੋਂ ਲੋਕਾਂ ਦੇ ਵਿੱਚ ਵਿਚਰਨਗੇ, ਕਦੋਂ ਜਿਹੜਾ ਕਿ ਸਾਡੇ ਮੁੱਦਿਆਂ ਦੀ ਗੱਲ ਕਰਨਗੇ। ਤਾਂ ਸਾਡੇ ਨਾਲ ਅੱਜ ਸਾਬਕਾ ਸੀਐਮ ਮੌਜੂਦ ਨੇ। ਚੰਨੀ ਸਾਹਿਬ ਬਹੁਤ ਸਵਾਗਤ ਆ। ਵਾਹਿਗੁਰੂ ਜੀ ਕਾ ਖਾਲਸਾ। ਧੰਨਵਾਦ। ਜਿਵੇਂ ਮੈਂ ਸ਼ੁਰੂਆਤ ਦੇ ਵਿੱਚ ਕਿਹਾ ਕਿ ਕਲੇਜੇ ਤੀਰ ਵੇਖਣ ਨੂੰ, ਸਿਰ ਤੇ ਤਾਜ ਵੇਖਣ ਨੂੰ ਜਵਾਨਾ ਰੁਕ ਗਿਆ ਏ, ਫਿਰ ਉਹੀ ਪਰਵਾਜ਼ ਵੇਖਣ ਨੂੰ। ਵਾਕਈ ਜਵਾਨਾ ਰੁਕ ਗਿਆ ਸੀ ਇੱਕ ਸਮੇਂ ਦੇ ਲਈ। ਪਰਮਾਤਮਾ ਦੀ ਮੌਜ ਹੁੰਦੀ ਹੈ, ਉਹ ਜਿੱਥੇ ਰੱਖਦਾ ਉੱਥੇ ਬੰਦੇ ਨੂੰ ਰਹਿਣਾ ਚਾਹੀਦਾ। ਤਾਂ ਇੱਕ ਵਾਰ ਜ਼ਰੂਰ ਹਾਰ ਦੇ ਕਾਰਨ ਔਰ ਕੰਮ ਨਹੀਂ ਸੀ ਲੋਕਾਂ ਵਾਸਤੇ, ਲੇਕਿਨ ਮੈਂ ਫਿਰ ਵੀ ਲੋਕਾਂ 'ਚ ਵਿਚਰਦਾ ਰਿਹਾ। ਤੇ ਅੱਜ ਫਿਰ ਮੌਕਾ ਲੋਕ ਔਰ ਪਰਮਾਤਮਾ ਵੱਲੋਂ ਦਿੱਤਾ ਜਾ ਰਿਹਾ। ਤੇ ਇਲੈਕਸ਼ਨ ਦਾ ਟਿਕਟ ਮਿਲਿਆ, ਜਲੰਧਰ ਵਿੱਚ ਆਇਆ। ਵੱਡਾ ਉਤਸ਼ਾਹ ਜਿਹੜਾ ਹੈ ਲੋਕਾਂ ਦਾ ਦੇਖਣ ਨੂੰ ਮਿਲ ਰਿਹਾ ਇੱਥੇ। ਤੇ ਲੋਕ ਆਪ ਉਮੜ ਕੇ ਮੀਟਿੰਗਾਂ ਕਰਾ ਰਹੇ। ਮੇਰੀ ਇਲੈਕਸ਼ਨ ਲੋਕ ਹੀ ਚਲਾ ਰਹੇ ਆ, ਮੈਂ ਨਹੀਂ ਚਲਾ ਰਿਹਾ। ਤੇ ਵੱਡੇ ਪੱਧਰ ਤੇ ਮੈਨੂੰ ਰੁਝਾਨ ਦਿਖ ਰਿਹਾ। ਚੰਨੀ ਸਾਹਿਬ, ਜਿਹੜਾ ਜਲੰਧਰ ਸੀਟ ਆ ਇਸ ਨੂੰ ਕਾਫੀ ਹੌਟ ਸੀਟ ਮੰਨਿਆ ਗਿਆ। ਜਦੋਂ ਬਾਈ ਇਲੈਕਸ਼ਨ ਹੋਈ ਉਦੋਂ ਚੌਧਰੀ ਪਰਿਵਾਰ ਤੁਹਾਡੇ ਨਾਲ ਹਿੱਕ ਠੋਕ ਕੇ ਖੜਾ ਸੀ। ਚੌਧਰੀ ਪਰਿਵਾਰ ਨੂੰ ਟਿਕਟ ਦਿੱਤੀ ਗਈ। ਇਸ ਵਾਰ ਜਿਹੜਾ ਕਿ ਉਹ ਵੀ ਬਦਲ ਚੁੱਕੇ ਨੇ। ਨਹੀਂ, ਚੌਧਰੀ ਪਰਿਵਾਰ ਦੇ ਨਾਲ ਮੈਂ ਖੜਾ ਸੀ ਇੱਕ ਠੋਕ ਕੇ। ਜਦੋਂ ਉਹਨਾਂ ਨੂੰ ਟਿਕਟ ਮਿਲੀ ਤਾਂ ਉਹਨਾਂ ਨੇ ਮੈਨੂੰ ਕਿਹਾ ਸੀ ਕਿ ਅਸੀਂ ਤੁਹਾਡੇ ਘਰ ਆਉਣਾ ਹੈ ਤੁਹਾਨੂੰ ਕਹਿਣ ਵਾਸਤੇ। ਮੈਂ ਕਿਹਾ ਵੀ ਤੁਹਾਨੂੰ ਆਉਣ ਦੀ ਕੀ ਲੋੜ ਹੈ, ਤੁਹਾਨੂੰ ਪਾਰਟੀ ਨੇ ਟਿਕਟ ਦੇ ਦਿੱਤੀ, ਮੈਂ ਆ ਰਿਹਾ। ਤੇ ਮੈਂ ਇੱਥੇ ਆ ਕੇ ਉਹਨਾਂ ਦੀ ਪੂਰੀ ਮਦਦ ਕੀਤੀ। ਲੇਕਿਨ ਉਹ ਕਿਸੇ ਮੈਨੂੰ ਇਹ ਲੱਗਦਾ ਕਿ ਉਹ ਸਿਰਫ ਇੰਨਾ ਹੀ ਚਾਹੁੰਦੇ ਕਿ ਉਹਨਾਂ ਦੇ ਪਰਿਵਾਰ ਵਿੱਚ ਹੀ ਸਭ ਕੁਝ ਰਹੇ। ਉਹਨਾਂ ਦੇ ਪਰਿਵਾਰ 'ਚ ਇੱਕ MLA ਹੈਗਾ ਤੇ MP ਵੀ ਪਹਿਲਾਂ ਰਿਹਾ ਤੇ ਹੁਣ ਮਾਤਾ ਜੀ ਬਜ਼ੁਰਗ ਵੀ ਹੋ ਗਏ ਹੈ। ਸੋ ਜ਼ਰੂਰੀ ਨਹੀਂ ਸੀ ਕਿ ਉਹਨਾਂ ਨੂੰ ਟਿਕਟ ਮਿਲਦਾ। ਉਹਨਾਂ ਨੂੰ ਇਹ ਰੀਕਨਸਾਈਲ ਕਰਨਾ ਚਾਹੀਦਾ ਸੀ ਤੇ ਅੱਗੇ ਵਧਣਾ ਚਾਹੀਦਾ ਸੀ। ਚੰਨੀ ਸਾਹਿਬ, ਮੌਕੇ ਦੀ ਸਰਕਾਰ ਨੂੰ ਕਿਵੇਂ ਦੇਖਦੇ ਹੋ? ਜਿਹੜੇ ਵੱਡੇ ਵੱਡੇ ਵਾਅਦੇ ਗਰੰਟੀਆਂ ਦੇ ਕੇ ਸਰਕਾਰ ਆਈ, ਉਹ ਗਰੰਟੀਆਂ ਦੇ ਵਿੱਚੋਂ ਕਿੰਨੀਆਂ ਗਰੰਟੀਆਂ ਪੂਰੀਆਂ ਹੋਈਆਂ? ਕਿਉਂਕਿ ਤੁਸੀਂ ਇੱਕ ਚੋਣ ਕੰਪੇਨ ਕਰ ਰਹੇ ਹੋ, ਲੋਕਾਂ ਦੇ ਵਿੱਚ ਵਿਚਰਦੇ ਹੋ। ਪਿਛਲੀ 26 ਜਨਵਰੀ ਨੂੰ ਮੈਂ ਦੇਖਿਆ ਸੀ ਕਿ 26 ਜਨਵਰੀ ਦਾ ਤੇ 15 ਅਗਸਤ ਦਾ ਇੱਕ ਐਸਾ ਦਿਨ ਹੁੰਦਾ ਸੰਵਿਧਾਨ ਦਾ, ਜਦੋਂ ਮੁੱਖ ਮੰਤਰੀ ਸਟੇਜ ਤੇ ਖੜ ਕੇ ਆਪਣੀਆਂ ਸਰਕਾਰ ਦੀਆਂ ਉਪਲਬਧੀਆਂ ਗਿਣਾਉਂਦਾ। ਪਰ ਮੁੱਖ ਮੰਤਰੀ ਕੋਲ ਕੋਈ ਸਰਕਾਰ ਦੀ ਉਪਲਬਧੀ ਗਿਣਾਉਣ ਨੂੰ ਹੈ ਹੀ ਨਹੀਂ ਸੀ। ਉਹ ਆਪਣੀ ਉਪਲਬਧੀ ਗਿਣਾਉਣ ਲੱਗ ਗਿਆ। ਕਹਿੰਦਾ ਜੀ ਮੇਰੇ ਖੁਸ਼ੀ ਆਉਣ ਵਾਲੀ ਹੈ। ਉਹ ਯਾਰ ਤੂੰ ਸਰਕਾਰ ਦੀ ਗੱਲ ਕਰ। ਥੋੜੇ ਦਿਨਾਂ ਬਾਅਦ ਉਹਦੇ ਬੱਚਾ ਹੋਇਆ ਤਾਂ ਮੈਨੂੰ ਪੱਤਰਕਾਰ ਕਹਿੰਦੇ ਬਈ ਜੀ ਉਹਨਾਂ ਦੇ ਬੱਚਾ ਹੋਇਆ, ਤੁਹਾਡਾ ਕਿਆ ਕਹਿਣਾ? ਮੈਂ ਕਿਹਾ ਜੀ ਉਹਨਾਂ ਨੇ ਐਲਾਨ ਕੀਤਾ ਸੀ ਕਿ ਬੱਚਾ ਹੋਣਾ ਤੇ ਅੱਜ ਬੱਚਾ ਹੋਇਆ, ਮੈਂ ਉਹਨਾਂ ਨੂੰ ਵਧਾਈ ਦਿੰਦਾ। ਪਰ 2 ਸਾਲ 'ਚ ਪਹਿਲੇ ਹੀ ਐਲਾਨ ਹੈ ਜਿਹੜਾ ਉਹਨਾਂ ਦਾ ਪੂਰਾ ਹੋਇਆ, ਹੋਰ ਤਾਂ ਕੁਝ ਕੀਤਾ ਨਹੀਂ। ਤੁਸੀਂ ਤਾਂ ਮੈਨੂੰ ਦੱਸੋ, ਕਿਸੇ ਪੰਚਾਇਤ ਦੇ ਹੱਥ ਤੇ 5 ਰੁਪਏ ਨਹੀਂ ਰੱਖੇ, ਕਿਸੇ ਕਾਰਪੋਰੇਸ਼ਨ ਨੂੰ ਪੈਸੇ ਨਹੀਂ ਦਿੱਤੇ। ਔਰ ਬਾਹਰ ਕਿਸ ਤਰ੍ਹਾਂ ਕੂੜਾ ਪਿਆ ਜਲੰਧਰ ਦੇ ਵਿੱਚ। ਨਸ਼ਿਆਂ ਦੀ ਇੰਨੀ ਭਰਮਾਰ ਹੋ ਗਈ ਹੈ। ਇਹ ਕਹਿੰਦੇ ਸੀ ਅਸੀਂ ਇਨਕਲਾਬੀ ਹੈ, ਨਸ਼ਾ ਖਤਮ ਕਰ ਦਾਂਗੇ। ਇੱਥੇ ਜਲੰਧਰ ਦੇ ਵਿੱਚ ਸਭ ਤੋਂ ਬੜਾ ਇਸ਼ੂ ਹੀ ਨਸ਼ਿਆਂ ਦਾ ਹੈ। ਮਾਵਾਂ ਭੈਣਾਂ ਬੱਚੇ ਨੌਜਵਾਨ ਮੁੰਡੇ ਮੇਰੇ ਸਾਹਮਣੇ ਖੜੇ ਹੋ ਜਾਂਦੇ ਜੀ ਸਾਡਾ ਨਸ਼ਾ ਖਤਮ ਕਰੋ। ਇਸ ਤਰੀਕੇ ਦੇ ਨਾਲ ਇੱਥੇ ਇਹਨਾਂ ਦੇ ਆਪਣੇ ਲੀਡਰ
ਨਸ਼ਾ ਬਕਵਾ ਰਹੇ ਹੈ, ਜਿਹਦੇ ਕਰਕੇ ਇੱਥੇ ਅਰਾਜਕਤਾ ਫੈਲੀ ਹੋਈ ਹੈ। ਲੁੱਟਾਂ ਖੋਹਾਂ ਹੋ ਰਹੀਆਂ ਇੱਥੇ, ਦੜਾ ਸੱਟਾ ਚੱਲਦਾ ਇੱਥੇ, ਲਾਟਰੀ ਦਾ ਸਿਸਟਮ ਚੱਲਦਾ। ਜਿੰਨੀਆਂ ਕੁਰੀਤੀਆਂ ਸਮਾਜ ਦੇ ਵਿੱਚ ਹੋ ਸਕਦੀਆਂ ਉਸ ਤੋਂ ਵੀ ਜ਼ਿਆਦਾ ਇੱਥੇ ਜਲੰਧਰ ਦੇ ਵਿੱਚ ਇਹਨਾਂ ਦੇ ਆਪਣੇ ਲੀਡਰਾਂ ਵੱਲੋਂ ਫੈਲਾਈਆਂ ਜਾ ਰਹੀਆਂ, ਜਿਹਦੇ ਨਾਲ ਲੋਕ ਬੜੇ ਤੰਗ ਹੈ। ਤੇ ਇਸ ਕਰਕੇ ਕਿ ਤੁਸੀਂ ਕਹਿੰਦੇ ਹੋ ਕਿ ਆਮ ਆਦਮੀ ਨੇ ਕੀ ਕੀਤਾ, ਇਹਨਾਂ ਨੇ 2 ਸਾਲ ਦੇ ਵਿੱਚ ਨੁਕਸਾਨ ਕੀਤਾ ਪੰਜਾਬ ਦਾ। 80,000 ਕਰੋੜ ਕਰਜ਼ਾ ਲੈ ਲਿਆ, 1 ਰੁਪਈਆ ਥੱਲੇ ਕਿਤੇ ਲੱਗਿਆ ਵਾ ਨਹੀਂ ਲੱਗਦਾ। ਇਸ ਕਰਕੇ ਇਹਨਾਂ ਨੇ ਸਾਡੇ ਪੈਸੇ ਜਹਾਜ਼ਾਂ ਦੇ ਧੂਏ 'ਚ ਰੋਲਤੇ। ਇਹਨਾਂ ਨੇ ਆਮ ਆਦਮੀ ਪਾਰਟੀ ਦੀ ਮਸ਼ਹੂਰੀਆਂ ਕਰਨ ਵਾਸਤੇ ਸਾਡਾ ਪੈਸਾ ਖਤਮ ਕਰਤਾ। ਇਹ ਲੋਕ ਕਿਸੇ ਤਰ੍ਹਾਂ ਵੀ ਪੰਜਾਬ ਦੇ ਪ੍ਰਸ਼ਾਸਕ ਰਾਜੇ ਜਾਂ ਮੁੱਖ ਮੰਤਰੀ ਰਹਿਣ ਦੇ ਕਾਬਿਲ ਨਹੀਂ ਹੈ। ਜਿਹੜੇ ਕਹਿੰਦੇ ਸੀ ਖੜਾਂਗੇ ਨਾ ਤੇਰੇ ਛੱਡ ਕੇ ਮੈਦਾਨ ਭੱਜ ਗਏ, ਤੁਸੀਂ ਵੀ ਪਿਛਲੀ ਇੰਟਰਵਿਊ ਦੇ ਵਿੱਚ ਇੱਕ ਜ਼ਿਕਰ ਕੀਤਾ, ਤਾਂ ਕਿਹੜੇ ਬੰਦੇ ਸੀ ਜਿਹੜੇ ਮੈਦਾਨ ਛੱਡ ਕੇ ਭੱਜ ਗਏ? ਨਹੀਂ, ਉਹ ਤਾਂ ਕਿਸੇ ਨੇ ਇਹਦੇ ਬਾਰੇ ਪੁੱਛਿਆ ਸੀ, ਚੌਧਰੀ ਬਾਰੇ ਜਾਂ ਸਾਡੇ ਅਸਲ ਦੇ ਵਿੱਚ 2-3 ਲੀਡਰ ਜ਼ਰੂਰ ਗਏ ਹੈ, ਵਰਕਰ ਕੋਈ ਨਹੀਂ ਖੜਾ, ਲੋਕ ਉੱਥੇ ਖੜੇ ਹੈ। ਕਹਿੰਦਾ ਉਹ ਮੌਸਮ ਵਾਂਗੂ ਬਦਲ ਗਏ, ਐਸੀ ਰੁੱਖਾਂ ਵਾਂਗੂ ਖੜੇ ਰਹੇ। ਲੋਕ ਉਸੇ ਤਰ੍ਹਾਂ ਖੜੇ ਹੈ ਰੁੱਖਾਂ ਵਾਂਗੂ, ਲੋਕ ਪਾਰਟੀ ਦੀ ਮਦਦ ਕਰ ਰਹੇ ਹੈ। ਕਿਸੇ ਲੋਕਾਂ ਨੇ ਸਾਬਤ ਕਰਤਾ ਕਿ ਅਸੀਂ ਤੁਹਾਨੂੰ ਲੀਡਰ ਬਣਾਉਂਦੇ ਹੋ, ਤੁਸੀਂ ਸਾਨੂੰ ਵੋਟਰ ਨਹੀਂ ਬਣਾਉਂਦੇ। ਤੇ ਲੋਕ ਨੇ ਇਹ ਵੀ ਸਾਬਤ ਕਰਤਾ ਕਿ ਜੇ ਤੁਸੀਂ ਬਦਲੋਗੇ ਤਾਂ ਅਸੀਂ ਨਹੀਂ ਬਦਲਦੇ, ਅਸੀਂ ਆਪਣੀ ਪਾਰਟੀ ਔਰ ਸਮਾਜ ਔਰ ਲੋਕਾਂ ਦੀ ਬਿਹਤਰੀ ਵਾਸਤੇ ਖੜੇ ਹਾਂ। ਜਿਵੇਂ ਪੰਜਾਬ ਦੇ ਮੌਸਮ ਬਦਲ ਰਹੇ ਨੇ, ਉਵੇਂ ਜ਼ਿਕਰੀ ਸਿਆਸਤਦਾਨ ਵੀ ਬਦਲ ਰਹੇ ਨੇ। ਤੁਹਾਡੇ ਅਜ਼ੀਜ਼ ਰਹੇ ਦਲਵੀਰ ਸਿੰਘ ਗੋਲਡੀ, ਉਹ ਵੀ ਆਮ ਆਦਮੀ ਪਾਰਟੀ ਚਲੇ ਗਏ। ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਦੇ ਵੱਲੋਂ ਕੱਲ ਇੱਕ ਕੰਪੇਨ ਕਰੀ ਜਾ ਰਹੀ ਸੀ, ਕਹਿ ਰਹੇ ਸੀ ਕਿ ਦੂਜੀਆਂ ਪਾਰਟੀਆਂ ਨੂੰ ਲੀਡਰ ਹੀ ਨਹੀਂ ਮਿਲ ਰਹੇ, ਉਹ ਸਾਡੇ ਤੋਂ ਮੰਗ ਰਹੇ ਨੇ ਲੀਡਰ। ਭਗਵੰਤ ਮਾਨ ਕਹਿ ਰਿਹਾ ਸੀ ਇਹ, ਕਹਿੰਦੇ ਛੱਜ ਤਾਂ ਬੋਲੇ, ਛਾਨਣੀ ਵੀ ਬੋਲੇ। ਤੁਸੀਂ ਦੱਸੋ, ਇੱਥੇ ਬਾਈ ਇਲੈਕਸ਼ਨ ਆਈ, ਇਹਨਾਂ ਨੂੰ ਬੰਦਾ ਨਹੀਂ ਮਿਲਿਆ, ਇਹਨਾਂ ਨੇ ਕਾਂਗਰਸ 'ਚੋਂ ਰਿੰਕੂ ਲਿਆ। ਉਸ ਤੋਂ ਬਾਅਦ ਹੁਣ ਫੇਰ ਰਿੰਕੂ ਇਹਨਾਂ ਨੂੰ ਛੱਡ ਕੇ ਚਲੇ ਗਿਆ, ਫੇਰ ਬੰਦਾ ਨਹੀਂ ਮਿਲਿਆ, ਇਹਨਾਂ ਨੇ ਅਕਾਲੀਆਂ 'ਚੋਂ ਢੀਨੂੰ ਲਿਆ। ਆ ਹੁਸ਼ਿਆਰਪੁਰ ਦੇ ਵਿੱਚ ਇਹ ਚੱਬੇਵਾਲ ਨੂੰ ਕਾਂਗਰਸ 'ਚੋਂ ਲਿਆ ਕੇ ਖੜਾ ਕੀਤਾ ਹੈ। ਫਤਿਹਗੜ੍ਹ ਸਾਹਿਬ ਦੇ ਵਿੱਚ ਕਾਂਗਰਸ 'ਚੋਂ ਜੀਪੀ ਨੂੰ ਲਿਜਾ ਕੇ ਖੜਾ ਕੀਤਾ ਹੈ। ਮੈਂ ਪੁੱਛਣਾ ਚਾਹੁੰਦਾ ਹਾਂ ਕਿ ਬੰਦੇ ਤਾਂ ਤੁਹਾਨੂੰ ਨਹੀਂ ਮਿਲ ਰਹੇ, ਪਰ ਮੈਂ ਇਹ ਵੀ ਪੁੱਛਣਾ ਚਾਹੁੰਦਾ ਕਿ ਜਿਹੜੇ ਇਨਕਲਾਬ ਦੇ ਨਾਅਰੇ ਥੱਲੇ ਨੌਜਵਾਨ ਆਏ ਸੀ ਤੁਹਾਡੇ ਕੋਲ, ਜਿਨ੍ਹਾਂ ਨੇ ਆਪਣੇ ਘਰ ਦਾ ਦਾਅ 'ਤੇ ਲਾਤੇ, ਜਿਨ੍ਹਾਂ ਨੇ ਆਪਣੀ ਸਾਰਾ ਕੁਝ ਦਾਅ 'ਤੇ ਲਾ ਕੇ ਪਾਰਟੀ ਨੂੰ ਇਹ ਸਮਝ ਕੇ ਤਗੜਾ ਕੀਤਾ ਕਿ ਤੁਸੀਂ ਇਨਕਲਾਬੀ ਹੋ, ਉਹਨਾਂ ਨੂੰ ਕਿਉਂ ਨਹੀਂ ਟਿਕਟ? ਕਿਉਂ ਨੌਜਵਾਨਾਂ ਨੂੰ ਤੁਸੀਂ ਬਰਗਲਾ ਕੇ ਪਿੱਛੇ ਤਾਂ ਲਾਇਆ, ਲੇਕਿਨ ਟਿਕਟਾਂ ਨਹੀਂ? ਟਿਕਟਾਂ ਤੁਸੀਂ ਫੇਰ ਬਾਹਰ ਤੋਂ ਲਿਆ ਕੇ ਦਿੰਦੇ ਹੋ। ਤੁਸੀਂ ਪਹਿਲਾਂ ਕਹਿੰਦੇ ਸੀ ਅਸੀਂ ਤਾਂ ਫੜੀ ਵਾਲੇ ਨੂੰ ਵੀ MLA ਮੰਤਰੀ ਬਣਾ ਦਿੰਦੇ, ਹੁਣ ਕਿਉਂ ਨਹੀਂ ਦਿੱਤੀ ਉਹਨਾਂ ਨੂੰ ਟਿਕਟਾਂ ਜਿਹੜੇ ਤੁਹਾਡੇ ਪਿੱਛੇ ਲੱਗੇ ਹੋਏ ਸੀ? ਇਹਨਾਂ ਦੀਆਂ ਇਹ ਕਹਿੰਦੇ ਸੀ ਅਸੀਂ ਕਿਸੇ ਨਾਲ ਅਲਾਇੰਸ ਨਹੀਂ ਕਰਦੇ, ਹੁਣ ਕਾਂਗਰਸ ਨਾਲ ਵੀ ਕੀਤਾ ਹੋਇਆ, ਇਹ ਇੰਡੀਆ ਅਲਾਇੰਸ ਵਿੱਚ ਵੀ ਹੈਗੇ। ਇਹ ਕਹਿੰਦੇ ਸੀ ਅਸੀਂ ਬਾਹਰੋਂ ਬੰਦਾ ਨਹੀਂ ਲਿਆਉਂਦੇ, ਇਹ ਕਹਿੰਦੇ ਸੀ ਅਸੀਂ VIP ਕਲਚਰ ਖਤਮ ਕਰ ਦਾਂਗੇ, ਇਹ ਕਹਿੰਦੇ ਜੀ ਅਸੀਂ ਕਰਪਸ਼ਨ ਨਹੀਂ ਕਰਾਂਗੇ। ਇੱਥੇ ਦੁਨੀਆ ਭਰ ਦੀ ਕਰਪਸ਼ਨ ਹੋ ਰਹੀ, ਦੁਨੀਆ ਭਰ ਦੇ ਨਸ਼ੇ ਵਿਕ ਰਹੇ। ਕਿਹੜੀ ਆਈਡੀਓਲੋਜੀ ਪਰ ਭਗਵੰਤ ਮਾਨ ਖੜਾ ਹੈ? ਕਰ ਕਿਆ ਰਿਹਾ ਹੈ? ਮੈਂ ਪਹਿਲਾਂ ਕਿਹਾ ਸੀ ਸ਼ਰਾਬੀ ਨੂੰ ਤਾਂ ਕੋਈ ਨਿਆਣਾ ਨਹੀਂ ਫੜਾਉਂਦਾ, ਆਪਾਂ ਪੰਜਾਬ ਸਾਂਭੀ ਜਾਂਦੇ ਹਾਂ। ਤੇ ਅੱਜ ਪੰਜਾਬ ਦਾ ਇੰਨਾ ਬੜਾ ਨੁਕਸਾਨ ਹੋ ਗਿਆ, ਪਿਛਲੇ 2 ਸਾਲ ਕਾਲੇ ਅੱਖਰਾਂ 'ਚ ਲਿਖਣ ਵਾਲੇ ਸਾਲ ਬਣ ਗਏ ਆ। ਤੇ ਜੇ ਇਹ ਹੋਰ ਥੋੜ੍ਹੀ ਦੇਰ ਰਹਿ ਗਏ ਤਾਂ ਇਹ ਪੰਜਾਬ ਨੂੰ ਬਿਲਕੁਲ ਮੜੀਆ ਮੇਟ ਕਰ ਦੇਣਗੇ। ਮੈਂ ਇਹ ਦੱਸ ਰਿਹਾ ਤੁਹਾਨੂੰ ਕਿ ਆਹ 4 ਤਰੀਕ ਲੰਘਣੀ ਹੈ, 2 ਮਹੀਨੇ ਦੇ ਵਿੱਚ ਇਹ ਜਿਹੜੀ ਸਰਕਾਰ ਹੈ ਚਲਦੀ ਹੋ ਜਾਣੀ ਹੈ, ਗਿਰ ਜਾਣੀ ਹੈ। ਪੰਜਾਬ ਦੇ ਪੁੱਤਾਂ ਦੇ ਉੱਪਰ NSA ਲੱਗ ਗਈ, ਪੰਜਾਬ ਦੇ ਪੁੱਤਾਂ ਨੂੰ ਡਿਬਰੂਗੜ੍ਹ ਦੇ ਵਿੱਚ ਭੇਜ ਦਿੱਤਾ ਗਿਆ, ਜੇਲ੍ਹਾਂ ਭਰ ਦਿੱਤੀਆਂ ਗਈਆਂ ਲਗਾਤਾਰ। ਮਾਹੌਲ ਫੇਰ ਉਹੀ 84 ਤੋਂ ਲੈ ਕੇ 95 ਤੱਕ ਦਾ ਜੋ ਦੌਰ ਪੰਜਾਬ ਨੇ ਦੇਖਿਆ, ਉਹ ਸਾਹਮਣੇ ਹੂ ਖੜਾ ਕਰ ਦਿੱਤਾ। ਉਸ ਮਾਹੌਲ ਦੇ ਵਿੱਚੋਂ ਕਿਵੇਂ ਗੁਜ਼ਰੇ ਪੰਜਾਬ ਦੇ ਲੋਕ? ਸੱਚੀ ਮੁੱਚੀ ਇਹਨਾਂ ਨੂੰ ਸੱਚੇ ਸਮਝ ਕੇ ਗੱਲਾਂ ਵਿੱਚ ਆ ਗਏ। ਇਹਨਾਂ ਨੇ ਲੋਕਾਂ ਨੂੰ ਬੜਾ ਭਾਰੀ ਧੋਖਾ ਦਿੱਤਾ ਹੈ। ਕਿਸਾਨੀ ਨੂੰ ਇਹ ਕਹਿੰਦਾ ਜੀ ਮੈਂ ਕਿਸਾਨ ਦਾ ਪੁੱਤ ਹੈ, ਤੁਸੀਂ ਮੈਨੂੰ ਜਿਤਾਓ। ਜਿੰਨਾ ਕਿਸਾਨੀ ਦਾ ਨੁਕਸਾਨ ਭਗਵੰਤ ਮਾਨ ਨੇ ਕੀਤਾ ਕਦੇ ਕਿਸੇ ਨੇ ਨਹੀਂ ਕੀਤਾ। 12,000 ਮੁਆਵਜ਼ਾ ਹੁੰਦਾ ਸੀ, ਮੈਂ 2-3 ਮਹੀਨੇ ਮੁੱਖ ਮੰਤਰੀ ਰਿਹਾ, 17,000 ਕਰਕੇ 17,000 ਦਾ ਜਿੰਨਾ ਨਰਮਾ ਮਾਲ ਵਿੱਚ ਖਰਾਬ ਹੋਇਆ ਸੀ ਸਭ ਨੂੰ ਮੁਆਵਜ਼ਾ 17,000 ਪਲੱਸ 10% ਉਹਨਾਂ ਦੇ ਚੋਗਿਆਂ ਨੂੰ ਲੇਬਰ ਨੂੰ ਵੀ ਦਿੱਤਾ। ਤੇ ਇਸ ਬੰਦੇ ਨੇ ਕਿਹਾ ਸੀ ਮੈਂ ਮੁਰਗੀਆਂ ਦੇ ਵੀ ਦੇਵਾਂਗਾ, ਆਂਡਿਆਂ ਦੇ ਵੀ ਦੇਵਾਂਗਾ। 5 ਰੁਪਏ ਕਿਸੇ ਦੇ ਹੱਥ ਤੇ ਮੁਆਵਜ਼ਾ ਨਹੀਂ ਰੱਖਿਆ। ਮੁਆਵਜ਼ਾ 17,000 ਤੋਂ ਘਟਾ ਕੇ 6700 ਕਰਤਾ। ਕਿਸਾਨਾਂ ਦੀ ਉਹ ਕਟਾਈ ਕੀਤੀ ਹੈ ਇਹਨੇ।
ਹਰਿਆਣੇ 'ਚੋਂ ਆ ਕੇ ਇੱਧਰ ਗੋਲੀਆਂ ਚਲਾਈਆਂ, ਜੀ ਸਾਡੇ ਕਿਸਾਨ ਮਾਰਿਆ ਗਿਆ, ਸਾਡੇ ਉੱਥੇ ਨੌਜਵਾਨ ਔਰ ਕਿਸਾਨ ਫੱਟੜ ਹੋਏ, ਕਿਸੇ ਤੇ ਇਹਨੇ ਕੋਈ ਕਾਰਵਾਈ ਨਹੀਂ ਕੀਤੀ। ਜੀ ਸਿੱਖੀ ਦੇ ਖਿਲਾਫ ਇਹ ਕਹਿੰਦਾ ਸੀ ਮੈਂ ਸਿੱਖ ਹਾਂ। ਇਹਨੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਗ੍ਰੰਥੀ ਦੱਸਿਆ। ਇਹਨੇ ਐਸਜੀਪੀਸੀ ਦਾ ਐਕਟ ਅਮੈਂਡ ਕੀਤਾ, ਜਿਹੜਾ ਅੱਜ ਤੱਕ ਨਾ ਕਾਂਗਰਸ ਕਰ ਸਕੀ, ਨਾ ਬੀਜੇਪੀ ਕਰ ਸਕੀ, ਨਾ ਅੰਗਰੇਜ਼ ਕਰ ਸਕੇ। ਔਰ ਇਹ ਸੰਧੀ ਸੀ ਕਿ ਐਸਜੀਪੀਸੀ ਦਾ ਜਿਹੜਾ 1925 ਦਾ ਸਿੱਖ ਐਕਟ ਹੈ, ਉਹਨੂੰ ਤੁਸੀਂ ਅਮੈਂਡ ਨਹੀਂ ਕਰ ਸਕਦੇ ਬਿਨਾਂ ਕੌਨਫੀਡੈਂਸ ਲਏ ਵੇ ਐਸਜੀਪੀਸੀ ਨੂੰ ਜਾਂ ਸਿੱਖ ਕੌਮ ਨੂੰ। ਇਸ ਨੇ ਲੋਕਾਂ ਦੇ ਨਾਲ ਗਰਦਾਰੀ ਕੀਤੀ, ਸਿੱਖਾਂ ਦੇ ਨਾਲ, ਸਿੱਖਾਂ ਦੇ ਕਾਨੂੰਨ ਨੂੰ ਇਹਨੇ ਅਮੈਂਡ ਕੀਤਾ। ਅਜਿਹੇ ਬੰਦੇ ਨੂੰ ਕਿਆ ਰਗੜ ਕੇ ਫੋੜੇ ਪਰ ਲਾਣਾ? ਕਿੱਧਰ ਦਾ ਇਹ ਸਿੱਖ ਹੈ, ਕਿੱਧਰ ਦਾ ਇਹ ਕਿਸਾਨ ਹੈ? ਇਹ ਦੁਸ਼ਮਣ ਹੈ ਇਹਨਾਂ ਜਮਾਤਾਂ ਦਾ। ਇਸ ਬੰਦੇ ਦਾ ਕਿਆ ਦੀਨ ਧਨ ਮੈਂ ਮੈਨੂੰ ਨਹੀਂ ਪਤਾ, ਲੇਕਿਨ ਇਹ ਸਿੱਖ ਨਹੀਂ ਹੈ, ਇਹ ਕਿਸਾਨ ਨਹੀਂ ਹੈ, ਇਹ ਪੰਜਾਬ ਵਿਰੋਧੀ ਬੰਦਾ ਹੈ। ਤੁਸੀਂ ਕਹਿ ਰਹੇ ਹੋ ਕਿ ਸਿੱਖ ਨਹੀਂ, ਕਿਸਾਨ ਨਹੀਂ, ਪਰ ਮੁੱਖ ਮੰਤਰੀ ਸਾਹਿਬ ਤਾਂ ਇਹ ਕਹਿੰਦੇ ਕਿ ਅਸੀਂ ਰਾਤ ਨੂੰ 2-2 ਵਜੇ ਤੱਕ ਮੀਟਿੰਗਾਂ ਕਰਵਾਉਂਦੇ ਰਹੇ ਹਾਂ ਕਿਸਾਨਾਂ ਦੀਆਂ। ਅੱਜ ਤੱਕ ਕਿਹੜਾ ਮੁੱਖ ਮੰਤਰੀ ਜਿਹੜਾ ਰਾਤ ਨੂੰ 2-2 ਵਜੇ ਤੱਕ ਉੱਠਦਾ ਰਿਹਾ? ਹਾਲਾਂਕਿ ਅਸੀਂ ਤੁਹਾਨੂੰ ਦੇਖਦੇ ਰਹੇ ਹਾਂ, ਤੁਸੀਂ ਚੱਲਦੇ ਫਿਰਦੇ ਰਹੇ ਹੋਗੇ। ਉਹ ਕਹਿੰਦਾ ਜੀ ਮੈਂ ਵਕੀਲ ਬਣਿਆ, ਇਹੀ ਕਹਿੰਦਾ ਕਿਸਾਨਾਂ ਦਾ। ਇਹੋ ਜਿਹੇ ਮਾੜੇ ਵਕੀਲ ਤੇ ਕਿਆ ਕਰਾਉਣਾ ਹੈ ਜਿਹੜਾ ਸਾਰੇ ਕੇਸ ਹਾਰ ਜਾਵੇ? ਉਹ ਇਹੋ ਜਿਹੇ ਵਕੀਲ ਨੂੰ ਕਰਨਾ ਚਾਹੀਦਾ। ਅਜਿਹੇ ਮੀਡੀਏਟਰ, ਇਹੋ ਜਿਹੇ ਲੀਡਰ ਤੋਂ ਕਿਆ ਕਰਾਉਣਾ ਜਿਹੜਾ ਆਪਣੇ ਬੰਦਿਆਂ ਪਰ ਤਾਂ ਚਲਵਾਵੇ ਗੋਲੀਆਂ, ਉਹਨਾਂ ਨੂੰ ਕਰੇ ਫੱਟੜ, ਉਹਨਾਂ ਪਰ ਅਥਰੂ ਗੈਸ ਚੱਲੇ ਤੇ ਦੂਜਿਆਂ ਤੇ ਕੋਈ ਕਾਰਵਾਈ ਨਾ ਬਾਈ ਨਾ ਕਰੇ। ਜਿਹੜਾ ਜਲੰਧਰ ਸੀਟ ਆ, ਇਸ ਨੂੰ ਕਾਫੀ ਹੌਟ ਸੀਟ ਮੰਨਿਆ ਗਿਆ। ਜਦੋਂ ਬਾਈ ਇਲੈਕਸ਼ਨ ਹੋਈ ਉਦੋਂ ਚੌਧਰੀ ਪਰਿਵਾਰ ਤੁਹਾਡੇ ਨਾਲ ਹਿੱਕ ਠੋਕ ਕੇ ਖੜਾ ਸੀ, ਚੌਧਰੀ ਪਰਿਵਾਰ ਨੂੰ ਟਿਕਟ ਦਿੱਤੀ ਗਈ। ਇਸ ਵਾਰ ਜਿਹੜਾ ਕਿ ਉਹ ਵੀ ਬਦਲ ਚੁੱਕੇ ਨੇ। ਇਹ ਚੌਧਰੀ ਪਰਿਵਾਰ ਦੇ ਨਾਲ ਮੈਂ ਖੜਾ ਸੀ ਇੱਕ ਠੋਕ ਕੇ ਜਦੋਂ ਉਹਨਾਂ ਨੂੰ ਟਿਕਟ ਮਿਲੀ। ਇਸ ਮੌਕੇ ਦੀ ਸਰਕਾਰ ਨੂੰ ਕਿਵੇਂ ਦੇਖਦੇ ਹੋ? ਜਿਹੜੇ ਵੱਡੇ ਵੱਡੇ ਵਾਅਦੇ ਗਰੰਟੀਆਂ ਦੇ ਕੇ ਸਰਕਾਰ ਆਈ, ਉਹ ਗਰੰਟੀਆਂ ਦੇ ਵਿੱਚੋਂ ਕਿੰਨੀਆਂ ਗਰੰਟੀਆਂ ਪੂਰੀਆਂ ਹੋਈਆਂ? ਕਿਉਂਕਿ ਤੁਸੀਂ ਇੱਕ ਚੋਣ ਕੰਪੇਨ ਕਰ ਰਹੇ ਹੋ, ਲੋਕਾਂ ਦੇ ਵਿੱਚ ਵਿਚਰਦੇ ਹੋ। 26 ਜਨਵਰੀ ਦਾ ਤੇ 15 ਅਗਸਤ ਦਾ ਇੱਕ ਐਸਾ ਦਿਨ ਹੁੰਦਾ ਸੰਵਿਧਾਨ ਦਾ, ਜਦੋਂ ਮੁੱਖ ਮੰਤਰੀ ਸਟੇਜ ਤੇ ਖੜ ਕੇ ਆਪਣੀਆਂ ਸਰਕਾਰ ਦੀਆਂ ਉਪਲਬਧੀਆਂ ਗਿਣਾਉਂਦਾ ਹੈ। ਪਰ ਮੁੱਖ ਮੰਤਰੀ ਕੋਲ ਕੋਈ ਸਰਕਾਰ ਦੀ ਉਪਲਬਧੀ ਗਿਣਾਉਣ ਨੂੰ ਹੈ ਹੀ ਨਹੀਂ ਸੀ। ਉਹ ਆਪਣੀ ਉਪਲਬਧੀ ਗਿਣਾਉਣ ਲੱਗ ਗਿਆ। ਕਹਿੰਦਾ ਜੀ ਮੇਰੇ ਖੁਸ਼ੀ ਆਉਣ ਵਾਲੀ ਹੈ। ਉਹ ਯਾਰ ਤੂੰ ਸਰਕਾਰ ਦੀ ਗੱਲ ਕਰ। ਥੋੜੇ ਦਿਨਾਂ ਬਾਅਦ ਉਹਦੇ ਬੱਚਾ ਹੋਇਆ ਤਾਂ ਮੈਨੂੰ ਪੱਤਰਕਾਰ ਕਹਿੰਦੇ ਬਈ ਜੀ ਉਹਨਾਂ ਦੇ ਬੱਚਾ ਹੋਇਆ, ਤੁਹਾਡਾ ਕਿਆ ਕਹਿਣਾ? ਮੈਂ ਕਿਹਾ ਜੀ ਉਹਨਾਂ ਨੇ ਐਲਾਨ ਕੀਤਾ ਸੀ ਕਿ ਬੱਚਾ ਹੋਣਾ ਹੈ ਤੇ ਅੱਜ ਬੱਚਾ ਹੋਇਆ। ਮੈਂ ਉਹਨਾਂ ਨੂੰ ਵਧਾਈ ਦਿੰਦਾ, ਪਰ 2 ਸਾਲ ਤੋਂ ਪਹਿਲੇ ਹੀ ਐਲਾਨ ਹੈ ਜਿਹੜਾ ਉਹਨਾਂ ਦਾ ਪੂਰਾ ਹੋਇਆ, ਹੋਰ ਤਾਂ ਕੁਝ ਕੀਤਾ ਨਹੀਂ। ਕਿ ਤੁਸੀਂ ਕਹਿੰਦੇ ਹੋ ਕਿ ਆਮ ਆਦਮੀ ਨੇ ਕੀ ਕੀਤਾ? ਇਹਨਾਂ ਨੇ 2 ਸਾਲ ਦੇ ਵਿੱਚ ਨੁਕਸਾਨ ਕੀਤਾ ਪੰਜਾਬ ਦਾ। 80,000 ਕਰੋੜ ਕਰਜ਼ਾ ਲੈ ਲਿਆ, 1 ਰੁਪਈਆ ਥੱਲੇ ਕਿਤੇ ਲੱਗਿਆ ਵਾ ਨਹੀਂ ਲੱਗਦਾ। ਇਸ ਕਰਕੇ ਇਹਨਾਂ ਨੇ ਸਾਡੇ ਪੈਸੇ ਜਹਾਜ਼ਾਂ ਦੇ ਧੂਏ 'ਚ ਰੋਲ ਕੇ ਇਹਨਾਂ ਨੇ ਆਮ ਆਦਮੀ ਪਾਰਟੀ ਦੀ ਮਸ਼ਹੂਰੀਆਂ ਕਰਨ ਵਾਸਤੇ ਸਾਡਾ ਪੈਸਾ ਖਤਮ ਕਰਤਾ। ਇਹ ਲੋਕ ਕਿਸੇ ਤਰ੍ਹਾਂ ਵੀ ਪੰਜਾਬ ਦੇ ਪ੍ਰਸ਼ਾਸਕ ਰਾਜੇ ਜਾਂ ਮੁੱਖ ਮੰਤਰੀ ਰਹਿਣ ਦੇ ਕਾਬਿਲ ਨਹੀਂ ਹੈ। ਜਿਹੜੇ ਕਹਿੰਦੇ ਸੀ ਖੜਾਂਗੇ ਨਾ ਤੇਰੇ ਛੱਡ ਕੇ ਮੈਦਾਨ ਭੱਜ ਗਏ, ਤੁਸੀਂ ਵੀ ਪਿਛਲੀ ਇੰਟਰਵਿਊ ਦੇ ਵਿੱਚ ਇੱਕ ਜ਼ਿਕਰ ਕੀਤਾ। ਉਹ ਕਿਹੜੇ ਬੰਦੇ ਸੀ ਜਿਹੜੇ ਮੈਦਾਨ ਛੱਡ ਕੇ ਭੱਜ ਗਏ? ਮੌਸਮ ਵਾਂਗੂ ਬਦਲ ਗਏ, ਅਸੀਂ ਰੁੱਖਾਂ ਵਾਂਗੂ ਖੜੇ ਰਹੇ। ਲੋਕ ਉਸੇ ਤਰ੍ਹਾਂ ਖੜੇ ਆ ਰੁੱਖਾਂ ਵਾਂਗੂ। ਲੋਕ ਪਾਰਟੀ ਦੀ ਮਦਦ ਕਰ ਰਹੇ ਆ। ਜਿਵੇਂ ਪੰਜਾਬ ਦੇ ਮੌਸਮ ਬਦਲ ਰਹੇ ਨੇ, ਉਵੇਂ ਜ਼ਿਕਰੀ ਸਿਆਸਤਦਾਨ ਵੀ ਬਦਲ ਰਹੇ ਨੇ। ਤੁਹਾਡੇ ਅਜ਼ੀਜ਼ ਰਹੇ ਦਲਵੀਰ ਸਿੰਘ ਗੋਲਡੀ, ਉਹ ਵੀ ਆਮ ਆਦਮੀ ਪਾਰਟੀ ਚਲੇ ਗਏ। ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਦੇ ਵੱਲੋਂ ਕੱਲ ਇੱਕ ਕੰਪੇਨ ਕਰੀ ਜਾ ਰਹੀ ਸੀ, ਕਹਿ ਰਹੇ ਸੀ ਕਿ ਦੂਜੀਆਂ ਪਾਰਟੀਆਂ ਨੂੰ ਲੀਡਰ ਹੀ ਨਹੀਂ ਮਿਲ ਰਹੇ, ਉਹ ਸਾਡੇ ਤੋਂ ਮੰਗ ਰਹੇ ਨੇ ਲੀਡਰ। ਕਹਿੰਦੇ ਛੱਜ ਤਾਂ ਬੋਲੇ, ਛਾਨਣੇ ਵੀ ਬੋਲੇ। ਤੁਸੀਂ ਦੱਸੋ, ਇੱਥੇ ਬਾਈ ਇਲੈਕਸ਼ਨ ਆਈ, ਇਹਨਾਂ ਨੂੰ ਬੰਦਾ ਨਹੀਂ ਮਿਲਿਆ, ਇਹਨਾਂ ਨੇ ਕਾਂਗਰਸ ਚੋਂ ਰਿੰਕੂ ਲਿਆ। ਉਸ ਤੋਂ ਬਾਅਦ ਹੁਣ ਫੇਰ ਰਿੰਕੂ ਇਹਨਾਂ ਨੂੰ ਛੱਡ ਕੇ ਚਲੇ ਗਿਆ, ਫੇਰ ਬੰਦਾ ਨਹੀਂ ਮਿਲਿਆ, ਇਹਨਾਂ ਨੇ ਅਕਾਲੀਆਂ ਚੋਂ ਲਿਆ। ਮੈਂ ਪਹਿਲਾਂ ਕਿਹਾ ਸੀ ਸ਼ਰਾਬੀ ਨੂੰ ਤਾਂ ਕੋਈ ਨਿਆਣਾ ਨਹੀਂ ਪੜਾਉਂਦਾ, ਆਪਾਂ ਪੰਜਾਬ ਸਾਂਭੀ ਜਾਂਦੇ ਹਾਂ। ਤੇ ਅੱਜ ਪੰਜਾਬ ਦਾ ਇੰਨਾ ਬੜਾ ਨੁਕਸਾਨ ਹੋ ਗਿਆ। ਪਿਛਲੇ 2 ਸਾਲ ਕਾਲੇ ਅੱਖਰਾਂ 'ਚ ਲਿਖਣ ਵਾਲੇ ਸਾਲ ਬਣ ਗਏ ਆ। ਤੇ ਜੇ ਇਹ ਹੋਰ ਥੋੜੀ ਦੇਰ ਰਹਿ ਗਏ ਤਾਂ ਇਹ ਪੰਜਾਬ ਨੂੰ ਬਿਲਕੁਲ ਮੜੀਆ ਮੀਟ ਕਰ ਦੇਣਗੇ। ਇਹਨਾਂ ਨੇ ਲੋਕਾਂ ਨੂੰ ਬੜਾ ਭਾਰੀ ਧੋਖਾ ਦਿੱਤਾ ਹੈ। ਕਿਸਾਨੀ ਨੂੰ ਇਹ ਕਹਿੰਦਾ ਜੀ ਮੈਂ ਕਿਸਾਨ ਦਾ ਪੁੱਤ ਹਾਂ, ਤੁਸੀਂ ਮੈਨੂੰ ਜਿਤਾਓ। ਜਿੰਨਾ ਕਿਸਾਨੀ ਦਾ ਨੁਕਸਾਨ ਭਗਵੰਤ ਮਾਨ ਨੇ ਕੀਤਾ ਕਦੇ ਕਿਸੇ ਨੇ ਨਹੀਂ ਕੀਤਾ। ਤੇ ਇਸ ਬੰਦੇ ਨੇ ਕਿਹਾ ਸੀ ਮੈਂ ਮੁਰਗੀਆਂ ਦੇ ਵੀ ਦੇਵਾਂਗਾ, ਆਂਡਿਆਂ ਦੇ ਵੀ ਦੇਵਾਂਗਾ।
5 ਰੁਪਏ ਕਿਸੇ ਦੇ ਹੱਥ ਦੇ ਮੁਆਵਜ਼ਾ ਨਹੀਂ ਰੱਖਿਆ। ਮੁਆਵਜ਼ਾ 17,000 ਤੋਂ ਘਟਾ ਕੇ 6700 ਕਰਤਾ। ਸਿੱਖੀ ਦੇ ਖਿਲਾਫ ਇਹ ਕਹਿੰਦਾ ਸੀ ਮੈਂ ਸਿੱਖ ਹੈ। ਇਹਨੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਗ੍ਰੰਥੀ ਦੱਸਿਆ। ਸਿੱਖਾਂ ਦੇ ਕਾਨੂੰਨ ਨੂੰ ਇਹਨੇ ਅਮੈਂਡ ਕੀਤਾ। ਅਜਿਹੇ ਬੰਦੇ ਨੂੰ ਕਿਆ ਰਗੜ ਕੇ ਫੋੜੇ ਪਰ ਲਾਣਾ, ਕਿੱਧਰ ਦਾ ਇਹ ਸਿੱਖ ਹੈ? ਸਿਰ ਤੇ ਤਾਜ ਵੇਖਣ ਨੂੰ ਜਵਾਨਾ ਰੁਕ ਗਿਆ ਏ, ਫਿਰ ਉਹੀ ਪਰਵਾਜ਼ ਵੇਖਣ ਨੂੰ। ਤਾਂ ਵਾਕਈ ਜਿਹੜਾ ਕਿ ਜਵਾਨਾ ਇੱਕ ਸਮੇਂ ਦੇ ਲਈ ਰੁਕ ਗਿਆ ਸੀ ਕਿ ਸਰਦਾਰ ਚਰਨਜੀਤ ਸਿੰਘ ਚੰਨੀ ਜਿਹੜੇ ਕਿ ਸਾਬਕਾ ਮੁੱਖ ਮੰਤਰੀ ਨੇ, ਫਿਰ ਕਦੋਂ ਲੋਕਾਂ ਦੇ ਵਿੱਚ ਵਿਚਰਨਗੇ, ਕਦੋਂ ਜਿਹੜਾ ਕਿ ਸਾਡੇ ਮੁੱਦਿਆਂ ਦੀ ਗੱਲ ਕਰਨਗੇ। ਤਾਂ ਸਾਡੇ ਨਾਲ ਅੱਜ ਸਾਬਕਾ ਸੀਐਮ ਮੌਜੂਦ ਨੇ। ਚੰਨੀ ਸਾਹਿਬ ਬਹੁਤ ਸਵਾਗਤ ਆ। ਵਾਹਿਗੁਰੂ ਜੀ ਕਾ ਖਾਲਸਾ। ਧੰਨਵਾਦ। ਜਿਵੇਂ ਮੈਂ ਸ਼ੁਰੂਆਤ ਦੇ ਵਿੱਚ ਕਿਹਾ ਕਿ ਕਲੇਜੇ ਤੀਰ ਵੇਖਣ ਨੂੰ, ਸਿਰ ਤੇ ਤਾਜ ਵੇਖਣ ਨੂੰ ਜਵਾਨਾ ਰੁਕ ਗਿਆ ਏ, ਫਿਰ ਉਹੀ ਪਰਵਾਜ਼ ਵੇਖਣ ਨੂੰ। ਵਾਕਈ ਜਵਾਨਾ ਰੁਕ ਗਿਆ ਸੀ ਇੱਕ ਸਮੇਂ ਦੇ ਲਈ। ਪਰਮਾਤਮਾ ਦੀ ਮੌਜ ਹੁੰਦੀ ਹੈ, ਉਹ ਜਿੱਥੇ ਰੱਖਦਾ ਉੱਥੇ ਬੰਦੇ ਨੂੰ ਰਹਿਣਾ ਚਾਹੀਦਾ। ਤਾਂ ਇੱਕ ਵਾਰ ਜ਼ਰੂਰ ਹਾਰ ਦੇ ਕਾਰਨ ਔਰ ਕੰਮ ਨਹੀਂ ਸੀ ਲੋਕਾਂ ਵਾਸਤੇ, ਲੇਕਿਨ ਮੈਂ ਫਿਰ ਵੀ ਲੋਕਾਂ 'ਚ ਵਿਚਰਦਾ ਰਿਹਾ ਤੇ ਅੱਜ ਫਿਰ ਮੌਕਾ ਲੋਕ ਔਰ ਪਰਮਾਤਮਾ ਵੱਲੋਂ ਦਿੱਤਾ ਜਾ ਰਿਹਾ ਤੇ ਇਲੈਕਸ਼ਨ ਦਾ ਟਿਕਟ ਮਿਲਿਆ। ਜਲੰਧਰ ਵਿੱਚ ਆਇਆ, ਵੱਡਾ ਉਤਸ਼ਾਹ ਜਿਹੜਾ ਹੈ ਲੋਕਾਂ ਦਾ ਦੇਖਣ ਨੂੰ ਮਿਲ ਰਿਹਾ ਇੱਥੇ ਤੇ ਲੋਕ ਆਪ ਉਮੜ ਕੇ ਮੀਟਿੰਗਾਂ ਕਰਾ ਰਹੇ। ਮੇਰੀ ਇਲੈਕਸ਼ਨ ਲੋਕ ਹੀ ਚਲਾ ਰਹੇ, ਮੈਂ ਨਹੀਂ ਚਲਾ ਰਿਹਾ ਤੇ ਵੱਡੇ ਪੱਧਰ ਤੇ ਮੈਨੂੰ ਰੁਝਾਨ ਦਿਖ ਰਿਹਾ। ਚੰਨੀ ਸਾਹਿਬ, ਜਿਹੜਾ ਜਲੰਧਰ ਸੀਟ ਆ ਇਸ ਨੂੰ ਕਾਫੀ ਹੌਟ ਸੀਟ ਮੰਨਿਆ ਗਿਆ। ਜਦੋਂ ਬਾਈ ਇਲੈਕਸ਼ਨ ਹੋਈ ਉਦੋਂ ਚੌਧਰੀ ਪਰਿਵਾਰ ਤੁਹਾਡੇ ਨਾਲ ਹਿੱਕ ਠੋਕ ਕੇ ਖੜਾ ਸੀ। ਚੌਧਰੀ ਪਰਿਵਾਰ ਨੂੰ ਟਿਕਟ ਦਿੱਤੀ ਗਈ। ਇਸ ਵਾਰ ਜਿਹੜਾ ਕਿ ਉਹ ਵੀ ਬਦਲ ਚੁੱਕੇ ਨੇ। ਇਹ ਚੌਧਰੀ ਪਰਿਵਾਰ ਦੇ ਨਾਲ ਮੈਂ ਖੜਾ ਸੀ ਇੱਕ ਠੋਕ ਕੇ। ਜਦੋਂ ਉਹਨਾਂ ਨੂੰ ਟਿਕਟ ਮਿਲੀ ਤਾਂ ਉਹਨਾਂ ਨੇ ਮੈਨੂੰ ਕਿਹਾ ਸੀ ਕਿ ਅਸੀਂ ਤੁਹਾਡੇ ਘਰ ਆਉਣਾ ਹੈ ਤੁਹਾਨੂੰ ਕਹਿਣ ਵਾਸਤੇ। ਮੈਂ ਕਿਹਾ ਵੀ ਤੁਹਾਨੂੰ ਆਉਣ ਦੀ ਕੀ ਲੋੜ ਹੈ, ਤੁਹਾਨੂੰ ਪਾਰਟੀ ਨੇ ਟਿਕਟ ਦੇ ਦਿੱਤੀ, ਮੈਂ ਆ ਰਿਹਾ। ਤੇ ਮੈਂ ਇੱਥੇ ਆ ਕੇ ਉਹਨਾਂ ਦੀ ਪੂਰੀ ਮਦਦ ਕੀਤੀ। ਲੇਕਿਨ ਉਹ ਕਿਸੇ ਮੈਨੂੰ ਇਹ ਲੱਗਦਾ ਕਿ ਉਹ ਸਿਰਫ ਇੰਨਾ ਹੀ ਚਾਹੁੰਦੇ ਕਿ ਉਹਨਾਂ ਦੇ ਪਰਿਵਾਰ ਵਿੱਚ ਹੀ ਸਭ ਕੁਝ ਰਹੇ। ਉਹਨਾਂ ਦੇ ਪਰਿਵਾਰ 'ਚ ਇੱਕ MLA ਹੈਗਾ ਤੇ MP ਵੀ ਪਹਿਲਾਂ ਰਿਹਾ ਤੇ ਹੁਣ ਮਾਤਾ ਜੀ ਬਜ਼ੁਰਗ ਵੀ ਹੋ ਗਏ ਹੈ। ਸੋ ਜ਼ਰੂਰੀ ਨਹੀਂ ਸੀ ਕਿ ਉਹਨਾਂ ਨੂੰ ਟਿਕਟ ਮਿਲਦਾ। ਉਹਨਾਂ ਨੂੰ ਇਹ ਰੀਕਨਸਾਈਲ ਕਰਨਾ ਚਾਹੀਦਾ ਸੀ ਤੇ ਅੱਗੇ ਵਧਣਾ ਚਾਹੀਦਾ ਸੀ। ਚੰਨੀ ਸਾਹਿਬ, ਮੌਕੇ ਦੀ ਸਰਕਾਰ ਨੂੰ ਕਿਵੇਂ ਦੇਖਦੇ ਹੋ? ਜਿਹੜੇ ਵੱਡੇ ਵੱਡੇ ਵਾਅਦੇ ਗਰੰਟੀਆਂ ਦੇ ਕੇ ਸਰਕਾਰ ਆਈ, ਉਹ ਗਰੰਟੀਆਂ ਦੇ ਵਿੱਚੋਂ ਕਿੰਨੀਆਂ ਗਰੰਟੀਆਂ ਪੂਰੀਆਂ ਹੋਈਆਂ? ਕਿਉਂਕਿ ਤੁਸੀਂ ਇੱਕ ਚੋਣ ਕੈਂਪੇਨ ਕਰ ਰਹੇ ਹੋ, ਲੋਕਾਂ ਦੇ ਵਿੱਚ ਵਿਚਰਦੇ ਹੋ। ਪਿਛਲੀ 26 ਜਨਵਰੀ ਨੂੰ ਮੈਂ ਦੇਖਿਆ ਸੀ ਕਿ 26 ਜਨਵਰੀ ਦਾ ਤੇ 15 ਅਗਸਤ ਦਾ ਇੱਕ ਐਸਾ ਦਿਨ ਹੁੰਦਾ ਸੰਵਿਧਾਨ ਦਾ ਜਦੋਂ ਮੁੱਖ ਮੰਤਰੀ ਸਟੇਜ ਤੇ ਖੜ ਕੇ ਆਪਣੀਆਂ ਸਰਕਾਰ ਦੀਆਂ ਉਪਲਬਧੀਆਂ ਗਿਣਾਉਂਦਾ। ਪਰ ਮੁੱਖ ਮੰਤਰੀ ਕੋਲ ਕੋਈ ਸਰਕਾਰ ਦੀ ਉਪਲਬਧੀ ਗਿਣਾਉਣ ਨੂੰ ਹੈ ਹੀ ਨਹੀਂ ਸੀ। ਉਹ ਆਪਣੀ ਉਪਲਬਧੀ ਗਿਣਾਉਣ ਲੱਗ ਗਿਆ। ਕਹਿੰਦਾ ਜੀ ਮੇਰੇ ਖੁਸ਼ੀ ਆਉਣ ਵਾਲੀ ਹੈ। ਉਹ ਯਾਰ ਤੂੰ ਸਰਕਾਰ ਦੀ ਗੱਲ ਕਰ। ਥੋੜੇ ਦਿਨਾਂ ਬਾਅਦ ਉਹਦੇ ਬੱਚਾ ਹੋਇਆ ਤਾਂ ਮੈਨੂੰ ਪੱਤਰਕਾਰ ਕਹਿੰਦੇ ਬਈ ਜੀ ਉਹਨਾਂ ਦੇ ਬੱਚਾ ਹੋਇਆ, ਤੁਹਾਡਾ ਕਿਆ ਕਹਿਣਾ? ਮੈਂ ਕਿਹਾ ਜੀ ਉਹਨਾਂ ਨੇ ਐਲਾਨ ਕੀਤਾ ਸੀ ਕਿ ਬੱਚਾ ਹੋਣਾ ਤੇ ਅੱਜ ਬੱਚਾ ਹੋਇਆ, ਮੈਂ ਉਹਨਾਂ ਨੂੰ ਵਧਾਈ ਦਿੰਦਾ। ਪਰ 2 ਸਾਲ 'ਚ ਪਹਿਲੇ ਹੀ ਐਲਾਨ ਹੈ ਜਿਹੜਾ ਉਹਨਾਂ ਦਾ ਪੂਰਾ ਹੋਇਆ, ਹੋਰ ਤਾਂ ਕੁਝ ਕੀਤਾ ਨਹੀਂ। ਤੁਸੀਂ ਤਾਂ ਮੈਨੂੰ ਦੱਸੋ, ਕਿਸੇ ਪੰਚਾਇਤ ਦੇ ਹੱਥ ਤੇ 5 ਰੁਪਏ ਨਹੀਂ ਰੱਖੇ, ਕਿਸੇ ਕਾਰਪੋਰੇਸ਼ਨ ਨੂੰ ਪੈਸੇ ਨਹੀਂ ਦਿੱਤੇ। ਔਰ ਬਾਹਰ ਕਿਸ ਤਰ੍ਹਾਂ ਕੂੜਾ ਪਿਆ ਜਲੰਧਰ ਦੇ ਵਿੱਚ। ਨਸ਼ਿਆਂ ਦੀ ਇੰਨੀ ਭਰਮਾਰ ਹੋ ਗਈ ਹੈ। ਇਹ ਕਹਿੰਦੇ ਸੀ ਅਸੀਂ ਇਨਕਲਾਬੀ ਹੈ, ਨਸ਼ਾ ਖਤਮ ਕਰ ਦਾਂਗੇ। ਇੱਥੇ ਜਲੰਧਰ ਦੇ ਵਿੱਚ ਸਭ ਤੋਂ ਬੜਾ ਇਸ਼ੂ ਹੀ ਨਸ਼ਿਆਂ ਦਾ ਹੈ। ਮਾਵਾਂ ਭੈਣਾਂ ਬੱਚੇ ਨੌਜਵਾਨ ਮੁੰਡੇ ਮੇਰੇ ਸਾਹਮਣੇ ਖੜੇ ਹੋ ਜਾਂਦੇ ਜੀ ਸਾਡਾ ਨਸ਼ਾ ਖਤਮ ਕਰੋ। ਇਸ ਤਰੀਕੇ ਦੇ ਨਾਲ ਇੱਥੇ ਇਹਨਾਂ ਦੇ ਆਪਣੇ ਲੀਡਰ ਨਸ਼ਾ ਵੇਚ ਬਕਵਾ ਰਹੇ ਹੈ, ਜਿਹਦੇ ਕਰਕੇ ਇੱਥੇ ਅਰਾਜਕਤਾ ਫੈਲੀ ਹੋਈ ਹੈ। ਲੁੱਟਾਂ ਖੋਹਾਂ ਹੋ ਰਹੀਆਂ ਇੱਥੇ, ਦੜਾ ਸੱਟਾ ਚੱਲਦਾ ਇੱਥੇ, ਲਾਟਰੀ ਦਾ ਸਿਸਟਮ ਚੱਲਦਾ। ਜਿੰਨੀਆਂ ਕੁਰੀਤੀਆਂ ਸਮਾਜ ਦੇ ਵਿੱਚ ਹੋ ਸਕਦੀਆਂ ਉਸ ਤੋਂ ਵੀ ਜ਼ਿਆਦਾ ਇੱਥੇ ਜਲੰਧਰ ਦੇ ਵਿੱਚ ਇਹਨਾਂ ਦੇ ਆਪਣੇ ਲੀਡਰਾਂ ਵੱਲੋਂ ਫੈਲਾਈਆਂ ਜਾ ਰਹੀਆਂ, ਜਿਹਦੇ ਨਾਲ ਲੋਕ ਬੜੇ ਤੰਗ ਹੈ। ਤੇ ਇਸ ਕਰਕੇ ਕਿ ਤੁਸੀਂ ਕਹਿੰਦੇ ਹੋ ਕਿ ਆਮ ਆਦਮੀ ਨੇ ਕੀ ਕੀਤਾ, ਇਹਨਾਂ ਨੇ 2 ਸਾਲ ਦੇ ਵਿੱਚ ਨੁਕਸਾਨ ਕੀਤਾ ਪੰਜਾਬ ਦਾ। 80,000 ਕਰੋੜ ਕਰਜ਼ਾ ਲੈ ਲਿਆ, 1 ਰੁਪਈਆ ਥੱਲੇ ਕਿਤੇ ਲੱਗਿਆ ਵਾ ਨਹੀਂ ਲੱਗਦਾ। ਇਸ ਕਰਕੇ ਇਹਨਾਂ ਨੇ ਸਾਡੇ ਪੈਸੇ ਜਹਾਜ਼ਾਂ ਦੇ ਧੂਏ 'ਚ ਰੋਲਤੇ। ਇਹਨਾਂ ਨੇ ਆਮ ਆਦਮੀ ਪਾਰਟੀ ਦੀ ਮਸ਼ਹੂਰੀਆਂ ਕਰਨ ਵਾਸਤੇ ਸਾਡਾ ਪੈਸਾ ਖਤਮ ਕਰਤਾ। ਇਹ ਲੋਕ ਕਿਸੇ ਤਰ੍ਹਾਂ ਵੀ ਪੰਜਾਬ ਦੇ ਪ੍ਰਸ਼ਾਸਕ ਰਾਜੇ ਜਾਂ ਮੁੱਖ ਮੰਤਰੀ ਰਹਿਣ ਦੇ ਕਾਬਿਲ ਨਹੀਂ ਹੈ। ਜਿਹੜੇ ਕਹਿੰਦੇ ਸੀ ਖੜਾਂਗੇ ਨਾ ਤੇਰੇ ਛੱਡ ਕੇ ਮੈਦਾਨ ਭੱਜ ਗਏ, ਤੁਸੀਂ ਵੀ ਪਿਛਲੀ ਇੰਟਰਵਿਊ ਦੇ ਵਿੱਚ ਇੱਕ ਜ਼ਿਕਰ ਕੀਤਾ। ਤੂੰ ਕਿਹੜੇ ਬੰਦੇ ਸੀ ਜਿਹੜੇ ਮੈਦਾਨ ਛੱਡ ਕੇ ਭੱਜ ਗਏ? ਨਹੀਂ, ਉਹ ਤਾਂ ਕਿਸੇ ਨੇ ਇਹਦੇ ਬਾਰੇ ਪੁੱਛਿਆ ਸੀ, ਚੌਧਰੀ ਬਾਰੇ ਜਾਂ
ਸਾਡੇ ਅਸਲ ਦੇ ਵਿੱਚ 2-3 ਲੀਡਰ ਜ਼ਰੂਰ ਗਏ ਹੈ, ਵਰਕਰ ਕੋਈ ਨਹੀਂ ਖੜਾ, ਲੋਕ ਉੱਥੇ ਖੜੇ ਹੈ। ਕਹਿੰਦਾ ਉਹ ਮੌਸਮ ਵਾਂਗੂ ਬਦਲ ਗਏ, ਅਸੀਂ ਰੁੱਖਾਂ ਵਾਂਗੂ ਖੜੇ ਰਹੇ। ਲੋਕ ਉਸੇ ਤਰ੍ਹਾਂ ਖੜੇ ਹੈ ਰੁੱਖਾਂ ਵਾਂਗੂ, ਲੋਕ ਪਾਰਟੀ ਦੀ ਮਦਦ ਕਰ ਰਹੇ ਹੈ। ਕਿਸੇ ਲੋਕਾਂ ਨੇ ਸਾਬਤ ਕਰਤਾ ਕਿ ਅਸੀਂ ਤੁਹਾਨੂੰ ਲੀਡਰ ਬਣਾਉਂਦੇ ਹੋ, ਤੁਸੀਂ ਸਾਨੂੰ ਵੋਟਰ ਨਹੀਂ ਬਣਾਉਂਦੇ। ਤੇ ਲੋਕ ਨੇ ਇਹ ਵੀ ਸਾਬਤ ਕਰਤਾ ਕਿ ਜੇ ਤੁਸੀਂ ਬਦਲੋਗੇ ਤਾਂ ਅਸੀਂ ਨਹੀਂ ਬਦਲਦੇ, ਅਸੀਂ ਆਪਣੀ ਪਾਰਟੀ ਔਰ ਸਮਾਜ ਔਰ ਲੋਕਾਂ ਦੀ ਬਿਹਤਰੀ ਵਾਸਤੇ ਖੜੇ ਹਾਂ। ਜਿਵੇਂ ਪੰਜਾਬ ਦੇ ਮੌਸਮ ਬਦਲ ਰਹੇ ਨੇ, ਉਵੇਂ ਜ਼ਿਕਰੀ ਸਿਆਸਤਦਾਨ ਵੀ ਬਦਲ ਰਹੇ ਨੇ। ਤੁਹਾਡੇ ਅਜ਼ੀਜ਼ ਰਹੇ ਦਲਵੀਰ ਸਿੰਘ ਗੋਲਡੀ, ਉਹ ਵੀ ਆਮ ਆਦਮੀ ਪਾਰਟੀ 'ਚ ਚਲੇ ਗਏ। ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਦੇ ਵੱਲੋਂ ਕੱਲ ਇੱਕ ਕੰਪੇਨ ਕਰੀ ਜਾ ਰਹੀ ਸੀ, ਕਹਿ ਰਹੇ ਸੀ ਕਿ ਦੂਜੀਆਂ ਪਾਰਟੀਆਂ ਨੂੰ ਲੀਡਰ ਹੀ ਨਹੀਂ ਮਿਲ ਰਹੇ, ਉਹ ਸਾਡੇ ਤੋਂ ਮੰਗ ਰਹੇ ਨੇ ਲੀਡਰ। ਭਗਵੰਤ ਮਾਨ ਕਹਿ ਰਿਹਾ ਸੀ ਇਹ, ਕਹਿੰਦੇ ਛੱਜ ਤਾਂ ਬੋਲੇ, ਛਾਨਣੀ ਵੀ ਬੋਲੇ। ਤੁਸੀਂ ਦੱਸੋ, ਇੱਥੇ ਬਾਈ ਇਲੈਕਸ਼ਨ ਆਈ, ਇਹਨਾਂ ਨੂੰ ਬੰਦਾ ਨਹੀਂ ਮਿਲਿਆ, ਇਹਨਾਂ ਨੇ ਕਾਂਗਰਸ ਚੋਂ ਰਿੰਕੂ ਲਿਆ। ਉਸ ਤੋਂ ਬਾਅਦ ਹੁਣ ਫੇਰ ਰਿੰਕੂ ਇਹਨਾਂ ਨੂੰ ਛੱਡ ਕੇ ਚਲੇ ਗਿਆ, ਫੇਰ ਬੰਦਾ ਨਹੀਂ ਮਿਲਿਆ, ਇਹਨਾਂ ਨੇ ਅਕਾਲੀਆਂ ਚੋਂ ਢੀਨੂ ਲਿਆ। ਆ ਹੁਸ਼ਿਆਰਪੁਰ ਦੇ ਵਿੱਚ ਇਹ ਚੱਬੇਵਾਲ ਨੂੰ ਕਾਂਗਰਸ ਚੋਂ ਲਿਆ ਕੇ ਖੜਾ ਕੀਤਾ ਹੈ। ਫਤਿਹਗੜ੍ਹ ਸਾਹਿਬ ਦੇ ਵਿੱਚ ਕਾਂਗਰਸ ਚੋਂ ਜੀਪੀ ਨੂੰ ਲਿਜਾ ਕੇ ਖੜਾ ਕੀਤਾ ਹੈ। ਮੈਂ ਪੁੱਛਣਾ ਚਾਹੁੰਦਾ ਹਾਂ ਕਿ ਬੰਦੇ ਤਾਂ ਤੁਹਾਨੂੰ ਨਹੀਂ ਮਿਲ ਰਹੇ, ਪਰ ਮੈਂ ਇਹ ਵੀ ਪੁੱਛਣਾ ਚਾਹੁੰਦਾ ਕਿ ਜਿਹੜੇ ਇਨਕਲਾਬ ਦੇ ਨਾਅਰੇ ਥੱਲੇ ਨੌਜਵਾਨ ਆਏ ਸੀ ਤੁਹਾਡੇ ਕੋਲ, ਜਿਨ੍ਹਾਂ ਨੇ ਆਪਣੇ ਘਰ ਦਾ ਦਾਅ 'ਤੇ ਲਾਤੇ, ਜਿਨ੍ਹਾਂ ਨੇ ਆਪਣੀ ਸਾਰਾ ਕੁਝ ਦਾਅ 'ਤੇ ਲਾ ਕੇ ਪਾਰਟੀ ਨੂੰ ਇਹ ਸਮਝ ਕੇ ਤਗੜਾ ਕੀਤਾ ਕਿ ਤੁਸੀਂ ਇਨਕਲਾਬੀ ਹੋ, ਉਹਨਾਂ ਨੂੰ ਕਿਉਂ ਨਹੀਂ ਟਿਕਟ? ਕਿਉਂ ਨੌਜਵਾਨਾਂ ਨੂੰ ਤੁਸੀਂ ਬਰਗਲਾ ਕੇ ਪਿੱਛੇ ਤਾਂ ਲਾਇਆ, ਲੇਕਿਨ ਟਿਕਟਾਂ ਨਹੀਂ? ਟਿਕਟਾਂ ਤੁਸੀਂ ਫੇਰ ਬਾਹਰ ਤੋਂ ਲਿਆ ਕੇ ਦਿੰਦੇ ਹੋ। ਤੁਸੀਂ ਪਹਿਲਾਂ ਕਹਿੰਦੇ ਸੀ ਅਸੀਂ ਤਾਂ ਫੜੀ ਵਾਲੇ ਨੂੰ ਵੀ MLA ਮੰਤਰੀ ਬਣਾ ਦਿੰਦੇ, ਹੁਣ ਕਿਉਂ ਨਹੀਂ ਦਿੱਤੀ ਉਹਨਾਂ ਨੂੰ ਟਿਕਟਾਂ ਜਿਹੜੇ ਤੁਹਾਡੇ ਪਿੱਛੇ ਲੱਗੇ ਹੋਏ ਸੀ? ਇਹਨਾਂ ਦੀਆਂ ਇਹ ਕਹਿੰਦੇ ਸੀ ਅਸੀਂ ਕਿਸੇ ਨਾਲ ਅਲਾਇੰਸ ਨਹੀਂ ਕਰਦੇ, ਹੁਣ ਕਾਂਗਰਸ ਨਾਲ ਵੀ ਕੀਤਾ ਹੋਇਆ, ਇਹ ਇੰਡੀਆ ਅਲਾਇੰਸ ਵਿੱਚ ਵੀ ਹੈਗੇ। ਇਹ ਕਹਿੰਦੇ ਸੀ ਅਸੀਂ ਬਾਹਰੋਂ ਬੰਦਾ ਨਹੀਂ ਲਿਆਉਂਦੇ, ਇਹ ਕਹਿੰਦੇ ਸੀ ਅਸੀਂ VIP ਕਲਚਰ ਖਤਮ ਕਰ ਦਾਂਗੇ, ਇਹ ਕਹਿੰਦੇ ਜੀ ਅਸੀਂ ਕਰਪਸ਼ਨ ਨਹੀਂ ਕਰਾਂਗੇ। ਇੱਥੇ ਦੁਨੀਆ ਭਰ ਦੀ ਕਰਪਸ਼ਨ ਹੋ ਰਹੀ, ਦੁਨੀਆ ਭਰ ਦੇ ਨਸ਼ੇ ਵਿਕ ਰਹੇ। ਕਿਹੜੀ ਆਈਡੀਓਲੋਜੀ ਪਰ ਭਗਵੰਤ ਮਾਨ ਖੜਾ ਹੈ? ਕਰ ਕਿਆ ਰਿਹਾ ਹੈ? ਮੈਂ ਪਹਿਲਾਂ ਕਿਹਾ ਸੀ ਸ਼ਰਾਬੀ ਨੂੰ ਤਾਂ ਕੋਈ ਨਿਆਣਾ ਨਹੀਂ ਫੜਾਉਂਦਾ, ਆਪਾਂ ਪੰਜਾਬ ਸਾਂਭੀ ਜਾਂਦੇ ਹਾਂ। ਤੇ ਅੱਜ ਪੰਜਾਬ ਦਾ ਇੰਨਾ ਬੜਾ ਨੁਕਸਾਨ ਹੋ ਗਿਆ, ਪਿਛਲੇ 2 ਸਾਲ ਕਾਲੇ ਅੱਖਰਾਂ 'ਚ ਲਿਖਣ ਵਾਲੇ ਸਾਲ ਬਣ ਗਏ ਆ। ਤੇ ਜੇ ਇਹ ਹੋਰ ਥੋੜ੍ਹੀ ਦੇਰ ਰਹਿ ਗਏ ਤਾਂ ਇਹ ਪੰਜਾਬ ਨੂੰ ਬਿਲਕੁਲ ਮੜੀਆ ਮੇਟ ਕਰ ਦੇਣਗੇ। ਮੈਂ ਇਹ ਦੱਸ ਰਿਹਾ ਤੁਹਾਨੂੰ ਕਿ ਆਹ 4 ਤਰੀਕ ਲੰਘਣੀ ਹੈ, 2 ਮਹੀਨੇ ਦੇ ਵਿੱਚ ਇਹ ਜਿਹੜੀ ਸਰਕਾਰ ਹੈ ਚਲਦੀ ਹੋ ਜਾਣੀ ਹੈ, ਗਿਰ ਜਾਣੀ ਹੈ। ਪੰਜਾਬ ਦੇ ਪੁੱਤਾਂ ਦੇ ਉੱਪਰ NSA ਲੱਗ ਗਈ, ਪੰਜਾਬ ਦੇ ਪੁੱਤਾਂ ਨੂੰ ਡਿਬਰੂਗੜ੍ਹ ਦੇ ਵਿੱਚ ਭੇਜ ਦਿੱਤਾ ਗਿਆ, ਜੇਲ੍ਹਾਂ ਭਰ ਦਿੱਤੀਆਂ ਗਈਆਂ ਲਗਾਤਾਰ। ਮਾਹੌਲ ਫਿਰ ਉਹੀ 84 ਤੋਂ ਲੈ ਕੇ 95 ਤੱਕ ਦਾ ਜੋ ਦੌਰ ਪੰਜਾਬ ਨੇ ਦੇਖਿਆ, ਉਹ ਸਾਹਮਣੇ ਹੂ ਖੜਾ ਕਰ ਦਿੱਤਾ। ਇਹ ਉਸ ਮਾਹੌਲ ਦੇ ਵਿੱਚੋਂ ਕਿਵੇਂ ਗੁਜ਼ਰੇ? ਪੰਜਾਬ ਦੇ ਲੋਕ ਸੱਚੀ ਮੁੱਚੀ ਇਹਨਾਂ ਨੂੰ ਸੱਚੇ ਸਮਝ ਕੇ ਗੱਲਾਂ ਵਿੱਚ ਆ ਗਏ। ਇਹਨਾਂ ਨੇ ਲੋਕਾਂ ਨੂੰ ਬੜਾ ਭਾਰੀ ਧੋਖਾ ਦਿੱਤਾ ਹੈ। ਕਿਸਾਨੀ ਨੂੰ ਇਹ ਕਹਿੰਦਾ ਜੀ ਮੈਂ ਕਿਸਾਨ ਦਾ ਪੁੱਤ ਹੈ, ਤੁਸੀਂ ਮੈਨੂੰ ਜਿਤਾਓ। ਜਿੰਨਾ ਕਿਸਾਨੀ ਦਾ ਨੁਕਸਾਨ ਭਗਵੰਤ ਮਾਨ ਨੇ ਕੀਤਾ ਕਦੇ ਕਿਸੇ ਨੇ ਨਹੀਂ ਕੀਤਾ। 12,000 ਮੁਆਵਜ਼ਾ ਹੁੰਦਾ ਸੀ, ਮੈਂ 2-3 ਮਹੀਨੇ ਮੁੱਖ ਮੰਤਰੀ ਰਿਹਾ, 17,000 ਕਰਕੇ 17,000 ਦਾ ਜਿੰਨਾ ਨਰਮਾ ਮਾਲ ਵਿੱਚ ਖਰਾਬ ਹੋਇਆ ਸੀ ਸਭ ਨੂੰ ਮੁਆਵਜ਼ਾ 17,000 ਪਲੱਸ 10% ਉਹਨਾਂ ਦੇ ਚੋਗਿਆਂ ਨੂੰ ਲੇਬਰ ਨੂੰ ਵੀ ਦਿੱਤਾ। ਤੇ ਇਸ ਬੰਦੇ ਨੇ ਕਿਹਾ ਸੀ ਮੈਂ ਮੁਰਗੀਆਂ ਦੇ ਵੀ ਦੇਵਾਂਗਾ, ਆਂਡਿਆਂ ਦੇ ਵੀ ਦੇਵਾਂਗਾ। 5 ਰੁਪਏ ਕਿਸੇ ਦੇ ਹੱਥ ਦੇ ਮੁਆਵਜ਼ਾ ਨਹੀਂ ਰੱਖਿਆ। ਮੁਆਵਜ਼ਾ 17,000 ਤੋਂ ਘਟਾ ਕੇ 6700 ਕਰਤਾ। ਕਿਸਾਨਾਂ ਦੀ ਉਹ ਕਟਾਈ ਕੀਤੀ ਹੈ ਇਹਨੇ। ਹਰਿਆਣੇ 'ਚੋਂ ਆ ਕੇ ਇੱਧਰ ਗੋਲੀਆਂ ਚਲਾਈਆਂ, ਸਾਡੇ ਕਿਸਾਨ ਮਾਰਿਆ ਗਿਆ, ਸਾਡੇ ਉੱਥੇ ਨੌਜਵਾਨ ਔਰ ਕਿਸਾਨ ਫੱਟੜ ਹੋਏ, ਕਿਸੇ 'ਤੇ ਇਹਨੇ ਕੋਈ ਕਾਰਵਾਈ ਨਹੀਂ ਕੀਤੀ। ਸਿੱਖੀ ਦੇ ਖਿਲਾਫ ਇਹ ਕਹਿੰਦਾ ਸੀ ਮੈਂ ਸਿੱਖ ਹਾਂ। ਇਹਨੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਗ੍ਰੰਥੀ ਦੱਸਿਆ। ਇਹਨੇ SGPC ਦਾ ਐਕਟ ਅਮੈਂਡ ਕੀਤਾ ਜਿਹੜਾ ਅੱਜ ਤੱਕ ਨਾ ਕਾਂਗਰਸ ਕਰ ਸਕੀ, ਨਾ BJP ਕਰ ਸਕੀ, ਨਾ ਅੰਗਰੇਜ਼ ਕਰ ਸਕੇ। ਔਰ ਇਹ ਸੰਧੀ ਸੀ ਕਿ SGPC ਦਾ ਜਿਹੜਾ 1925 ਦਾ ਸਿੱਖ ਐਕਟ ਹੈ ਉਹਨੂੰ ਤੁਸੀਂ ਅਮੈਂਡ ਨਹੀਂ ਕਰ ਸਕਦੇ ਬਿਨਾਂ ਕੌਨਫੀਡੈਂਸ ਲਏ ਵੇ SGPC ਨੂੰ ਜਾਂ ਸਿੱਖ ਕੌਮ ਨੂੰ। ਇਸ ਨੇ ਲੋਕਾਂ ਦੇ ਨਾਲ ਗਰਦਾਰੀ ਕੀਤੀ, ਸਿੱਖਾਂ ਦੇ ਨਾਲ। ਸਿੱਖਾਂ ਦੇ ਕਾਨੂੰਨ ਨੂੰ ਇਹਨੇ ਅਮੈਂਡ ਕੀਤਾ। ਅਜਿਹੇ ਬੰਦੇ ਨੂੰ ਕਿਆ ਰਗੜ ਕੇ ਫੋੜੇ ਪਰ ਲਾਣਾ? ਕਿੱਧਰ ਦਾ ਇਹ ਸਿੱਖ ਹੈ, ਕਿੱਧਰ ਦਾ ਇਹ ਕਿਸਾਨ ਹੈ? ਇਹ ਦੁਸ਼ਮਣ ਹੈ ਇਹਨਾਂ ਜਮਾਤਾਂ ਦਾ। ਇਸ ਬੰਦੇ ਦਾ ਕਿਆ ਦੀਨ ਧਨ ਮੈਂ ਮੈਨੂੰ ਨਹੀਂ ਪਤਾ, ਲੇਕਿਨ ਇਹ ਸਿੱਖ ਨਹੀਂ ਹੈ, ਇਹ ਕਿਸਾਨ ਨਹੀਂ ਹੈ, ਇਹ ਪੰਜਾਬ ਵਿਰੋਧੀ ਬੰਦਾ ਹੈ। ਤੁਸੀਂ ਕਹਿ ਰਹੇ ਹੋ ਕਿ ਸਿੱਖ ਨਹੀਂ, ਕਿਸਾਨ ਨਹੀਂ, ਪਰ ਮੁੱਖ ਮੰਤਰੀ ਸਾਹਿਬ ਤਾਂ ਇਹ ਕਹਿੰਦੇ ਨੇ ਕਿ ਅਸੀਂ
ਰਾਤ ਨੂੰ 2-2 ਵਜੇ ਤੱਕ ਮੀਟਿੰਗਾਂ ਕਰਵਾਉਂਦੇ ਰਹੇ ਆ ਕਿਸਾਨਾਂ ਦੀਆਂ। ਅੱਜ ਤੱਕ ਕਿਹੜਾ ਮੁੱਖ ਮੰਤਰੀ ਜਿਹੜਾ ਰਾਤ ਨੂੰ 2-2 ਵਜੇ ਤੱਕ ਉੱਠਦਾ ਰਿਹਾ? ਹਾਲਾਂਕਿ ਅਸੀਂ ਤੁਹਾਨੂੰ ਦੇਖਦੇ ਰਹੇ ਹਾਂ, ਤੁਸੀਂ ਚੱਲਦੇ ਫਿਰਦੇ ਰਹੇ ਹੋਗੇ। ਉਹ ਕਹਿੰਦਾ ਜੀ ਮੈਂ ਵਕੀਲ ਬਣਿਆ, ਇਹੀ ਕਹਿੰਦਾ ਬਿਲਕੁਲ। ਕਿਸਾਨਾਂ ਦਾ। ਇਹੋ ਜਿਹੇ ਮਾੜੇ ਵਕੀਲ ਤੇ ਕਿਆ ਕਰਾਉਣਾ ਹੈ ਜਿਹੜਾ ਸਾਰੇ ਕੇਸ ਹਾਰ ਜਾਵੇ? ਉਹ ਇਹੋ ਜਿਹੇ ਵਕੀਲ ਨੂੰ ਕਰਨਾ ਚਾਹੀਦਾ ਹੈ। ਅਜਿਹੇ ਮੀਡੀਏਟਰ, ਇਹੋ ਜਿਹੇ ਲੀਡਰ ਤੋਂ ਕਿਆ ਕਰਾਉਣਾ ਜਿਹੜਾ ਆਪਣੇ ਬੰਦਿਆਂ ਪਰ ਤਾਂ ਚਲਵਾਵੇ ਗੋਲੀਆਂ, ਉਹਨਾਂ ਨੂੰ ਕਰੇ ਫੱਟੜ, ਉਹਨਾਂ ਪਰ ਅਥਰੂ ਗੈਸ ਚੱਲੇ ਤੇ ਦੂਜਿਆਂ ਤੇ ਕੋਈ ਕਾਰ ਵੀ ਨਾ ਬਾਈ ਨਾ ਕਰੇ। ਅਜੇ ਜਿਹੜਾ ਜਲੰਧਰ ਸੀਟ ਆ, ਇਸ ਨੂੰ ਕਾਫੀ ਹੌਟ ਸੀਟ ਮੰਨਿਆ ਗਿਆ। ਜਦੋਂ ਬਾਈ ਇਲੈਕਸ਼ਨ ਹੋਈ ਉਦੋਂ ਚੌਧਰੀ ਪਰਿਵਾਰ ਤੁਹਾਡੇ ਨਾਲ ਹਿੱਕ ਠੋਕ ਕੇ ਖੜਾ ਸੀ। ਚੌਧਰੀ ਪਰਿਵਾਰ ਨੂੰ ਟਿਕਟ ਦਿੱਤੀ ਗਈ। ਇਸ ਵਾਰ ਜਿਹੜਾ ਕਿ ਉਹ ਵੀ ਬਦਲ ਚੁੱਕੇ ਨੇ। ਇਹ ਚੌਧਰੀ ਪਰਿਵਾਰ ਦੇ ਨਾਲ ਮੈਂ ਖੜਾ ਸੀ ਇੱਕ ਠੋਕ ਕੇ ਜਦੋਂ ਉਹਨਾਂ ਨੂੰ ਟਿਕਟ ਮਿਲੀ। ਇਸ ਮੌਕੇ ਦੀ ਸਰਕਾਰ ਨੂੰ ਕਿਵੇਂ ਦੇਖਦੇ ਹੋ? ਜਿਹੜੇ ਵੱਡੇ ਵੱਡੇ ਵਾਅਦੇ ਗਰੰਟੀਆਂ ਦੇ ਕੇ ਸਰਕਾਰ ਆਈ, ਉਹ ਗਰੰਟੀਆਂ ਦੇ ਵਿੱਚੋਂ ਕਿੰਨੀਆਂ ਗਰੰਟੀਆਂ ਪੂਰੀਆਂ ਹੋਈਆਂ? ਕਿਉਂਕਿ ਤੁਸੀਂ ਇੱਕ ਚੋਣ ਕੰਪੇਨ ਕਰ ਰਹੇ ਹੋ, ਲੋਕਾਂ ਦੇ ਵਿੱਚ ਵਿਚਰਦੇ ਹੋ। 26 ਜਨਵਰੀ ਦਾ ਤੇ 15 ਅਗਸਤ ਦਾ ਇੱਕ ਐਸਾ ਦਿਨ ਹੁੰਦਾ ਸੰਵਿਧਾਨ ਦਾ ਜਦੋਂ ਮੁੱਖ ਮੰਤਰੀ ਸਟੇਜ ਤੇ ਖੜ ਕੇ ਆਪਣੀਆਂ ਸਰਕਾਰ ਦੀਆਂ ਉਪਲਬਧੀਆਂ ਗਿਣਾਉਂਦਾ ਹੈ। ਪਰ ਮੁੱਖ ਮੰਤਰੀ ਕੋਲ ਕੋਈ ਸਰਕਾਰ ਦੀ ਉਪਲਬਧੀ ਗਿਣਾਉਣ ਨੂੰ ਹੈ ਹੀ ਨਹੀਂ ਸੀ। ਉਹ ਆਪਣੀ ਉਪਲਬਧੀ ਗਿਣਾਉਣ ਲੱਗ ਗਿਆ। ਕਹਿੰਦਾ ਜੀ ਮੇਰੇ ਖੁਸ਼ੀ ਆਉਣ ਵਾਲੀ ਹੈ। ਉਹ ਯਾਰ ਤੂੰ ਸਰਕਾਰ ਦੀ ਗੱਲ ਕਰ। ਥੋੜੇ ਦਿਨਾਂ ਬਾਅਦ ਉਹਦੇ ਬੱਚਾ ਹੋਇਆ ਤਾਂ ਮੈਨੂੰ ਪੱਤਰਕਾਰ ਕਹਿੰਦੇ ਬਈ ਜੀ ਉਹਨਾਂ ਦੇ ਬੱਚਾ ਹੋਇਆ, ਤੁਹਾਡਾ ਕੀ ਕਹਿਣਾ? ਮੈਂ ਕਿਹਾ ਜੀ ਉਹਨਾਂ ਨੇ ਐਲਾਨ ਕੀਤਾ ਸੀ ਕਿ ਬੱਚਾ ਹੋਣਾ ਹੈ ਤੇ ਅੱਜ ਬੱਚਾ ਹੋਇਆ। ਮੈਂ ਉਹਨਾਂ ਨੂੰ ਵਧਾਈ ਦਿੰਦਾ, ਪਰ 2 ਸਾਲ ਤੋਂ ਪਹਿਲੇ ਹੀ ਐਲਾਨ ਹੈ ਜਿਹੜਾ ਉਹਨਾਂ ਦਾ ਪੂਰਾ ਹੋਇਆ, ਹੋਰ ਤਾਂ ਕੁਝ ਕੀਤਾ ਨਹੀਂ। ਕਿ ਤੁਸੀਂ ਕਹਿੰਦੇ ਹੋ ਕਿ ਆਮ ਆਦਮੀ ਨੇ ਕੀ ਕੀਤਾ? ਇਹਨਾਂ ਨੇ 2 ਸਾਲ ਦੇ ਵਿੱਚ ਨੁਕਸਾਨ ਕੀਤਾ ਪੰਜਾਬ ਦਾ। 80,000 ਕਰੋੜ ਕਰਜ਼ਾ ਲੈ ਲਿਆ, 1 ਰੁਪਈਆ ਥੱਲੇ ਕਿਤੇ ਲੱਗਿਆ ਵਾ ਨਹੀਂ ਲੱਗਦਾ। ਇਸ ਕਰਕੇ ਇਹਨਾਂ ਨੇ ਸਾਡੇ ਪੈਸੇ ਜਹਾਜ਼ਾਂ ਦੇ ਧੂਏ 'ਚ ਰੋਲਤੇ। ਇਹਨਾਂ ਨੇ ਆਮ ਆਦਮੀ ਪਾਰਟੀ ਦੀ ਮਸ਼ਹੂਰੀਆਂ ਕਰਨ ਵਾਸਤੇ ਸਾਡਾ ਪੈਸਾ ਖਤਮ ਕਰਤਾ। ਇਹ ਲੋਕ ਕਿਸੇ ਤਰ੍ਹਾਂ ਵੀ ਪੰਜਾਬ ਦੇ ਪ੍ਰਸ਼ਾਸਕ ਰਾਜੇ ਜਾਂ ਮੁੱਖ ਮੰਤਰੀ ਰਹਿਣ ਦੇ ਕਾਬਿਲ ਨਹੀਂ ਹੈ। ਜਿਹੜੇ ਕਹਿੰਦੇ ਸੀ ਖੜਾਂਗੇ ਨਾ ਤੇਰੇ ਛੱਡ ਕੇ ਮੈਦਾਨ ਭੱਜ ਗਏ, ਤੁਸੀਂ ਵੀ ਪਿਛਲੀ ਇੰਟਰਵਿਊ ਦੇ ਵਿੱਚ ਇੱਕ ਜ਼ਿਕਰ ਕੀਤਾ। ਉਹ ਕਿਹੜੇ ਬੰਦੇ ਸੀ ਜਿਹੜੇ ਮੈਦਾਨ ਛੱਡ ਕੇ ਭੱਜ ਗਏ? ਮੌਸਮ ਵਾਂਗੂ ਬਦਲ ਗਏ, ਅਸੀਂ ਰੁੱਖਾਂ ਵਾਂਗੂ ਖੜੇ ਰਹੇ। ਲੋਕ ਉਸੇ ਤਰ੍ਹਾਂ ਖੜੇ ਆ ਰੁੱਖਾਂ ਵਾਂਗੂ। ਲੋਕ ਪਾਰਟੀ ਦੀ ਮਦਦ ਕਰ ਰਹੇ ਆ। ਜਿਵੇਂ ਪੰਜਾਬ ਦੇ ਮੌਸਮ ਬਦਲ ਰਹੇ ਨੇ, ਉਵੇਂ ਜ਼ਿਕਰੀ ਸਿਆਸਤਦਾਨ ਵੀ ਬਦਲ ਰਹੇ ਨੇ। ਤੁਹਾਡੇ ਅਜ਼ੀਜ਼ ਰਹੇ ਦਲਵੀਰ ਸਿੰਘ ਗੋਲਡੀ, ਉਹ ਵੀ ਆਮ ਆਦਮੀ ਪਾਰਟੀ ਚਲੇ ਗਏ। ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਦੇ ਵੱਲੋਂ ਕੱਲ ਇੱਕ ਕੰਪੇਨ ਕਰੀ ਜਾ ਰਹੀ ਸੀ, ਕਹਿ ਰਹੇ ਸੀ ਕਿ ਦੂਜੀਆਂ ਪਾਰਟੀਆਂ ਨੂੰ ਲੀਡਰ ਹੀ ਨਹੀਂ ਮਿਲ ਰਹੇ, ਉਹ ਸਾਡੇ ਤੋਂ ਮੰਗ ਰਹੇ ਨੇ ਲੀਡਰ। ਕਹਿੰਦੇ ਛੱਜ ਤਾਂ ਬੋਲੇ, ਛਾਨਣੇ ਵੀ ਬੋਲੇ। ਤੁਸੀਂ ਦੱਸੋ, ਇੱਥੇ ਬਾਈ ਇਲੈਕਸ਼ਨ ਆਈ, ਇਹਨਾਂ ਨੂੰ ਬੰਦਾ ਨਹੀਂ ਮਿਲਿਆ, ਇਹਨਾਂ ਨੇ ਕਾਂਗਰਸ ਚੋਂ ਰਿੰਕੂ ਲਿਆ। ਉਸ ਤੋਂ ਬਾਅਦ ਹੁਣ ਫੇਰ ਰਿੰਕੂ ਇਹਨਾਂ ਨੂੰ ਛੱਡ ਕੇ ਚਲੇ ਗਿਆ, ਫੇਰ ਬੰਦਾ ਨਹੀਂ ਮਿਲਿਆ, ਇਹਨਾਂ ਨੇ ਅਕਾਲੀਆਂ ਚੋਂ ਰਿੰਕੂ ਲਿਆ। ਮੈਂ ਪਹਿਲਾਂ ਕਿਹਾ ਸੀ ਸ਼ਰਾਬੀ ਨੂੰ ਤਾਂ ਕੋਈ ਨਿਆਣਾ ਨਹੀਂ ਫੜਾਉਂਦਾ, ਆਪਾਂ ਪੰਜਾਬ ਸਾਂਭੀ ਜਾਂਦੇ ਆ। ਤੇ ਅੱਜ ਪੰਜਾਬ ਦਾ ਇੰਨਾ ਬੜਾ ਨੁਕਸਾਨ ਹੋ ਗਿਆ। ਪਿਛਲੇ 2 ਸਾਲ ਕਾਲੇ ਅੱਖਰਾਂ 'ਚ ਲਿਖਣ ਵਾਲੇ ਸਾਲ ਬਣ ਗਏ ਆ। ਤੇ ਜੇ ਇਹ ਹੋਰ ਥੋੜੀ ਦੇਰ ਰਹਿ ਗਏ ਤਾਂ ਇਹ ਪੰਜਾਬ ਨੂੰ ਬਿਲਕੁਲ ਮੜੀਆ ਮੀਟ ਕਰ ਦੇਣਗੇ। ਇਹਨਾਂ ਨੇ ਲੋਕਾਂ ਨੂੰ ਬੜਾ ਭਾਰੀ ਧੋਖਾ ਦਿੱਤਾ ਹੈ। ਕਿਸਾਨੀ ਨੂੰ ਇਹ ਕਹਿੰਦਾ ਜੀ ਮੈਂ ਕਿਸਾਨ ਦਾ ਪੁੱਤ ਹਾਂ, ਤੁਸੀਂ ਮੈਨੂੰ ਜਿਤਾਓ। ਜਿੰਨਾ ਕਿਸਾਨੀ ਦਾ ਨੁਕਸਾਨ ਭਗਵੰਤ ਮਾਨ ਨੇ ਕੀਤਾ ਕਦੇ ਕਿਸੇ ਨੇ ਨਹੀਂ ਕੀਤਾ। ਤੇ ਇਸ ਬੰਦੇ ਨੇ ਕਿਹਾ ਸੀ ਮੈਂ ਮੁਰਗੀਆਂ ਦੇ ਵੀ ਦੇਵਾਂਗਾ, ਆਂਡਿਆਂ ਦੇ ਵੀ ਦੇਵਾਂਗਾ। 5 ਰੁਪਏ ਕਿਸੇ ਦੇ ਹੱਥ ਦੇ ਮੁਆਵਜ਼ਾ ਨਹੀਂ ਰੱਖਿਆ। ਮੁਆਵਜ਼ਾ 17,000 ਤੋਂ ਘਟਾ ਕੇ 6700 ਕਰਤਾ। ਸਿੱਖੀ ਦੇ ਖਿਲਾਫ ਇਹ ਕਹਿੰਦਾ ਸੀ ਮੈਂ ਸਿੱਖ ਹਾਂ। ਇਹਨੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਗ੍ਰੰਥੀ ਦੱਸਿਆ। ਸਿੱਖਾਂ ਦੇ ਕਾਨੂੰਨ ਨੂੰ ਇਹਨੇ ਅਮੈਂਡ ਕੀਤਾ। ਅਜਿਹੇ ਬੰਦੇ ਨੂੰ ਕਿਆ ਰਗੜ ਕੇ ਫੋੜੇ ਪਰ ਲਾਣਾ? ਕਿੱਧਰ ਦਾ ਇਹ ਸਿੱਖ ਹੈ? ਸਿਰ ਤੇ ਤਾਜ ਵੇਖਣ ਨੂੰ ਜਵਾਨਾ ਰੁਕ ਗਿਆ ਏ, ਫਿਰ ਉਹੀ ਪਰਵਾਜ਼ ਵੇਖਣ ਨੂੰ। ਤਾਂ ਵਾਕਈ ਜਿਹੜਾ ਕਿ ਜਵਾਨਾ ਇੱਕ ਸਮੇਂ ਦੇ ਲਈ ਰੁਕ ਗਿਆ ਸੀ ਕਿ ਸਰਦਾਰ ਚਰਨਜੀਤ ਸਿੰਘ ਚੰਨੀ ਜਿਹੜੇ ਕਿ ਸਾਬਕਾ ਮੁੱਖ ਮੰਤਰੀ ਨੇ, ਫਿਰ ਕਦੋਂ ਲੋਕਾਂ ਦੇ ਵਿੱਚ ਵਿਚਰਨਗੇ, ਕਦੋਂ ਜਿਹੜਾ ਕਿ ਸਾਡੇ ਮੁੱਦਿਆਂ ਦੀ ਗੱਲ ਕਰਨਗੇ। ਤਾਂ ਸਾਡੇ ਨਾਲ ਅੱਜ ਸਾਬਕਾ ਸੀਐਮ ਮੌਜੂਦ ਨੇ। ਚੰਨੀ ਸਾਹਿਬ ਬਹੁਤ ਸਵਾਗਤ ਆ। ਵਾਹਿਗੁਰੂ ਜੀ ਕਾ ਖਾਲਸਾ। ਧੰਨਵਾਦ। ਜਿਵੇਂ ਮੈਂ ਸ਼ੁਰੂਆਤ ਦੇ ਵਿੱਚ ਕਿਹਾ ਕਿ ਕਲੇਜੇ ਤੀਰ ਵੇਖਣ ਨੂੰ, ਸਿਰ ਤੇ ਤਾਜ ਵੇਖਣ ਨੂੰ ਜਵਾਨਾ ਰੁਕ ਗਿਆ ਏ, ਫਿਰ ਉਹੀ ਪਰਵਾਜ਼ ਵੇਖਣ ਨੂੰ। ਵਾਕਈ ਜਵਾਨਾ ਰੁਕ ਗਿਆ ਸੀ ਇੱਕ ਸਮੇਂ ਦੇ ਲਈ। ਪਰਮਾਤਮਾ ਦੀ ਮੌਜ ਹੁੰਦੀ ਹੈ, ਉਹ ਜਿੱਥੇ ਰੱਖਦਾ ਉੱਥੇ ਬੰਦੇ ਨੂੰ ਰਹਿਣਾ ਚਾਹੀਦਾ। ਤਾਂ ਇੱਕ ਵਾਰ ਜ਼ਰੂਰ ਹਾਰ ਦੇ ਕਾਰਨ ਔਰ ਕੰਮ ਨਹੀਂ ਸੀ ਲੋਕਾਂ ਵਾਸਤੇ, ਲੇਕਿਨ ਮੈਂ ਫਿਰ ਵੀ ਲੋਕਾਂ 'ਚ ਵਿਚਰਦਾ ਰਿਹਾ।
ਤੇ ਅੱਜ ਫੇਰ ਮੌਕਾ ਲੋਕ ਔਰ ਪ੍ਰਮਾਤਮਾ ਵੱਲੋਂ ਦਿੱਤਾ ਜਾ ਰਿਹਾ ਹੈ ਤੇ ਇਲੈਕਸ਼ਨ ਦਾ ਟਿਕਟ ਮਿਲਿਆ। ਜਲੰਧਰ ਵਿੱਚ ਆਇਆ, ਵੱਡਾ ਉਤਸ਼ਾਹ ਜਿਹੜਾ ਹੈ ਲੋਕਾਂ ਦਾ ਦੇਖਣ ਨੂੰ ਮਿਲ ਰਿਹਾ ਇੱਥੇ ਤੇ ਲੋਕ ਆਪ ਉਮੜ ਕੇ ਮੀਟਿੰਗਾਂ ਕਰਾ ਰਹੇ। ਮੇਰੀ ਇਲੈਕਸ਼ਨ ਲੋਕ ਹੀ ਚਲਾ ਰਹੇ ਆ, ਮੈਂ ਨਹੀਂ ਚਲਾ ਰਿਹਾ ਤੇ ਵੱਡੇ ਪੱਧਰ ਤੇ ਮੈਨੂੰ ਰੁਝਾਨ ਦਿਖ ਰਿਹਾ। ਚੰਨੀ ਸਾਹਿਬ, ਜਿਹੜਾ ਜਲੰਧਰ ਸੀਟ ਆ ਇਸ ਨੂੰ ਕਾਫੀ ਹੌਟ ਸੀਟ ਮੰਨਿਆ ਗਿਆ। ਜਦੋਂ ਬਾਈ ਇਲੈਕਸ਼ਨ ਹੋਈ ਉਦੋਂ ਚੌਧਰੀ ਪਰਿਵਾਰ ਤੁਹਾਡੇ ਨਾਲ ਹਿੱਕ ਠੋਕ ਕੇ ਖੜਾ ਸੀ। ਚੌਧਰੀ ਪਰਿਵਾਰ ਨੂੰ ਟਿਕਟ ਦਿੱਤੀ ਗਈ। ਇਸ ਵਾਰ ਜਿਹੜਾ ਕਿ ਉਹ ਵੀ ਬਦਲ ਚੁੱਕੇ ਨੇ। ਇਹ ਚੌਧਰੀ ਪਰਿਵਾਰ ਦੇ ਨਾਲ ਮੈਂ ਖੜਾ ਸੀ ਇੱਕ ਠੋਕ ਕੇ। ਜਦੋਂ ਉਹਨਾਂ ਨੂੰ ਟਿਕਟ ਮਿਲੀ ਤਾਂ ਉਹਨਾਂ ਨੇ ਮੈਨੂੰ ਕਿਹਾ ਸੀ ਕਿ ਅਸੀਂ ਤੁਹਾਡੇ ਘਰ ਆਉਣਾ ਹੈ ਤੁਹਾਨੂੰ ਕਹਿਣ ਵਾਸਤੇ। ਮੈਂ ਕਿਹਾ ਵੀ ਤੁਹਾਨੂੰ ਆਉਣ ਦੀ ਕੀ ਲੋੜ ਹੈ, ਤੁਹਾਨੂੰ ਪਾਰਟੀ ਨੇ ਟਿਕਟ ਦੇ ਦਿੱਤੀ, ਮੈਂ ਆ ਰਿਹਾ। ਤੇ ਮੈਂ ਇੱਥੇ ਆ ਕੇ ਉਹਨਾਂ ਦੀ ਪੂਰੀ ਮਦਦ ਕੀਤੀ। ਲੇਕਿਨ ਉਹ ਕਿਸੇ ਮੈਨੂੰ ਇਹ ਲੱਗਦਾ ਕਿ ਉਹ ਸਿਰਫ ਇੰਨਾ ਹੀ ਚਾਹੁੰਦੇ ਕਿ ਉਹਨਾਂ ਦੇ ਪਰਿਵਾਰ ਵਿੱਚ ਹੀ ਸਭ ਕੁਝ ਰਹੇ। ਉਹਨਾਂ ਦੇ ਪਰਿਵਾਰ 'ਚ ਇੱਕ MLA ਹੈਗਾ ਤੇ MP ਵੀ ਪਹਿਲਾਂ ਰਿਹਾ ਤੇ ਹੁਣ ਮਾਤਾ ਜੀ ਬਜ਼ੁਰਗ ਵੀ ਹੋ ਗਏ ਹੈ। ਸੋ ਜ਼ਰੂਰੀ ਨਹੀਂ ਸੀ ਕਿ ਉਹਨਾਂ ਨੂੰ ਟਿਕਟ ਮਿਲਦਾ। ਉਹਨਾਂ ਨੂੰ ਇਹ ਰੀਕਨਸਾਈਲ ਕਰਨਾ ਚਾਹੀਦਾ ਸੀ ਤੇ ਅੱਗੇ ਵਧਣਾ ਚਾਹੀਦਾ ਸੀ। ਚੰਨੀ ਸਾਹਿਬ, ਮੌਕੇ ਦੀ ਸਰਕਾਰ ਨੂੰ ਕਿਵੇਂ ਦੇਖਦੇ ਹੋ? ਜਿਹੜੇ ਵੱਡੇ ਵੱਡੇ ਵਾਅਦੇ ਗਰੰਟੀਆਂ ਦੇ ਕੇ ਸਰਕਾਰ ਆਈ, ਉਹ ਗਰੰਟੀਆਂ ਦੇ ਵਿੱਚੋਂ ਕਿੰਨੀਆਂ ਗਰੰਟੀਆਂ ਪੂਰੀਆਂ ਹੋਈਆਂ? ਕਿਉਂਕਿ ਤੁਸੀਂ ਇੱਕ ਚੋਣ ਕੰਪੇਨ ਕਰ ਰਹੇ ਹੋ, ਲੋਕਾਂ ਦੇ ਵਿੱਚ ਵਿਚਰਦੇ ਹੋ। ਪਿਛਲੀ 26 ਜਨਵਰੀ ਨੂੰ ਮੈਂ ਦੇਖਿਆ ਸੀ ਕਿ 26 ਜਨਵਰੀ ਦਾ ਤੇ 15 ਅਗਸਤ ਦਾ ਇੱਕ ਐਸਾ ਦਿਨ ਹੁੰਦਾ ਸੰਵਿਧਾਨ ਦਾ ਜਦੋਂ ਮੁੱਖ ਮੰਤਰੀ ਸਟੇਜ ਤੇ ਖੜ ਕੇ ਆਪਣੀਆਂ ਸਰਕਾਰ ਦੀਆਂ ਉਪਲਬਧੀਆਂ ਗਿਣਾਉਂਦਾ। ਪਰ ਮੁੱਖ ਮੰਤਰੀ ਕੋਲ ਕੋਈ ਸਰਕਾਰ ਦੀ ਉਪਲਬਧੀ ਗਿਣਾਉਣ ਨੂੰ ਹੈ ਹੀ ਨਹੀਂ ਸੀ। ਉਹ ਆਪਣੀ ਉਪਲਬਧੀ ਗਿਣਾਉਣ ਲੱਗ ਗਿਆ। ਕਹਿੰਦਾ ਜੀ ਮੇਰੇ ਖੁਸ਼ੀ ਆਉਣ ਵਾਲੀ ਹੈ। ਉਹ ਯਾਰ ਤੂੰ ਸਰਕਾਰ ਦੀ ਗੱਲ ਕਰ। ਥੋੜ੍ਹੇ ਦਿਨਾਂ ਬਾਅਦ ਉਹਦੇ ਬੱਚਾ ਹੋਇਆ ਤਾਂ ਮੈਨੂੰ ਪੱਤਰਕਾਰ ਕਹਿੰਦੇ ਬਈ ਜੀ ਉਹਨਾਂ ਦੇ ਬੱਚਾ ਹੋਇਆ, ਤੁਹਾਡਾ ਕਿਆ ਕਹਿਣਾ? ਮੈਂ ਕਿਹਾ ਜੀ ਉਹਨਾਂ ਨੇ ਐਲਾਨ ਕੀਤਾ ਸੀ ਕਿ ਬੱਚਾ ਹੋਣਾ ਤੇ ਅੱਜ ਬੱਚਾ ਹੋਇਆ, ਮੈਂ ਉਹਨਾਂ ਨੂੰ ਵਧਾਈ ਦਿੰਦਾ। ਪਰ 2 ਸਾਲ 'ਚ ਪਹਿਲੇ ਹੀ ਐਲਾਨ ਹੈ ਜਿਹੜਾ ਉਹਨਾਂ ਦਾ ਪੂਰਾ ਹੋਇਆ, ਹੋਰ ਤਾਂ ਕੁਝ ਕੀਤਾ ਨਹੀਂ। ਤੁਸੀਂ ਤਾਂ ਮੈਨੂੰ ਦੱਸੋ, ਕਿਸੇ ਪੰਚਾਇਤ ਦੇ ਹੱਥ ਤੇ 5 ਰੁਪਏ ਨਹੀਂ ਰੱਖੇ, ਕਿਸੇ ਕਾਰਪੋਰੇਸ਼ਨ ਨੂੰ ਪੈਸੇ ਨਹੀਂ ਦਿੱਤੇ। ਔਰ ਬਾਹਰ ਕਿਸ ਤਰ੍ਹਾਂ ਕੂੜਾ ਪਿਆ ਜਲੰਧਰ ਦੇ ਵਿੱਚ। ਨਸ਼ਿਆਂ ਦੀ ਇੰਨੀ ਭਰਮਾਰ ਹੋ ਗਈ ਹੈ। ਇਹ ਕਹਿੰਦੇ ਸੀ ਅਸੀਂ ਇਨਕਲਾਬੀ ਹੈ, ਨਸ਼ਾ ਖਤਮ ਕਰ ਦਾਂਗੇ। ਇੱਥੇ ਜਲੰਧਰ ਦੇ ਵਿੱਚ ਸਭ ਤੋਂ ਬੜਾ ਇਸ਼ੂ ਹੀ ਨਸ਼ਿਆਂ ਦਾ ਹੈ। ਮਾਵਾਂ ਭੈਣਾਂ ਬੱਚੇ ਨੌਜਵਾਨ ਮੁੰਡੇ ਮੇਰੇ ਸਾਹਮਣੇ ਖੜੇ ਹੋ ਜਾਂਦੇ ਜੀ ਸਾਡਾ ਨਸ਼ਾ ਖਤਮ ਕਰੋ। ਇਸ ਤਰੀਕੇ ਦੇ ਨਾਲ ਇੱਥੇ ਇਹਨਾਂ ਦੇ ਆਪਣੇ ਲੀਡਰ ਨਸ਼ਾ ਬਕਵਾ ਰਹੇ ਹੈ, ਜਿਹਦੇ ਕਰਕੇ ਇੱਥੇ ਅਰਾਜਕਤਾ ਫੈਲੀ ਹੋਈ ਹੈ। ਲੁੱਟਾਂ ਖੋਹਾਂ ਹੋ ਰਹੀਆਂ ਇੱਥੇ, ਦੜਾ ਸੱਟਾ ਚੱਲਦਾ ਇੱਥੇ, ਲਾਟਰੀ ਦਾ ਸਿਸਟਮ ਚੱਲਦਾ। ਜਿੰਨੀਆਂ ਕੁਰੀਤੀਆਂ ਸਮਾਜ ਦੇ ਵਿੱਚ ਹੋ ਸਕਦੀਆਂ ਉਸ ਤੋਂ ਵੀ ਜ਼ਿਆਦਾ ਇੱਥੇ ਜਲੰਧਰ ਦੇ ਵਿੱਚ ਇਹਨਾਂ ਦੇ ਆਪਣੇ ਲੀਡਰਾਂ ਵੱਲੋਂ ਫੈਲਾਈਆਂ ਜਾ ਰਹੀਆਂ, ਜਿਹਦੇ ਨਾਲ ਲੋਕ ਬੜੇ ਤੰਗ ਹੈ। ਤੇ ਇਸ ਕਰਕੇ ਕਿ ਤੁਸੀਂ ਕਹਿੰਦੇ ਹੋ ਕਿ ਆਮ ਆਦਮੀ ਨੇ ਕੀ ਕੀਤਾ, ਇਹਨਾਂ ਨੇ 2 ਸਾਲ ਦੇ ਵਿੱਚ ਨੁਕਸਾਨ ਕੀਤਾ ਪੰਜਾਬ ਦਾ। 80,000 ਕਰੋੜ ਕਰਜ਼ਾ ਲੈ ਲਿਆ, 1 ਰੁਪਈਆ ਥੱਲੇ ਕਿਤੇ ਲੱਗਿਆ ਵਾ ਨਹੀਂ ਲੱਗਦਾ। ਇਸ ਕਰਕੇ ਇਹਨਾਂ ਨੇ ਸਾਡੇ ਪੈਸੇ ਜਹਾਜ਼ਾਂ ਦੇ ਧੂਏ 'ਚ ਰੋਲਤੇ। ਇਹਨਾਂ ਨੇ ਆਮ ਆਦਮੀ ਪਾਰਟੀ ਦੀ ਮਸ਼ਹੂਰੀਆਂ ਕਰਨ ਵਾਸਤੇ ਸਾਡਾ ਪੈਸਾ ਖਤਮ ਕਰਤਾ। ਇਹ ਲੋਕ ਕਿਸੇ ਤਰ੍ਹਾਂ ਵੀ ਪੰਜਾਬ ਦੇ ਪ੍ਰਸ਼ਾਸਕ ਰਾਜੇ ਜਾਂ ਮੁੱਖ ਮੰਤਰੀ ਰਹਿਣ ਦੇ ਕਾਬਿਲ ਨਹੀਂ ਹੈ। ਜਿਹੜੇ ਕਹਿੰਦੇ ਸੀ ਖੜਾਂਗੇ ਨਾ ਤੇਰੇ ਛੱਡ ਕੇ ਮੈਦਾਨ ਭੱਜ ਗਏ, ਤੁਸੀਂ ਵੀ ਪਿਛਲੀ ਇੰਟਰਵਿਊ ਦੇ ਵਿੱਚ ਇੱਕ ਜ਼ਿਕਰ ਕੀਤਾ। ਤੋ ਕਿਹੜੇ ਬੰਦੇ ਸੀ ਜਿਹੜੇ ਮੈਦਾਨ ਛੱਡ ਕੇ ਭੱਜ ਗਏ? ਨਹੀਂ, ਉਹ ਤਾਂ ਕਿਸੇ ਨੇ ਇਹਦੇ ਬਾਰੇ ਪੁੱਛਿਆ ਸੀ, ਚੌਧਰੀ ਬਾਰੇ। ਜਾਂ ਸਾਡੇ ਅਸਲ ਦੇ ਵਿੱਚ 2-3 ਲੀਡਰ ਜ਼ਰੂਰ ਗਏ ਹੈ, ਵਰਕਰ ਕੋਈ ਨਹੀਂ ਖੜਾ, ਲੋਕ ਉੱਥੇ ਖੜੇ ਹੈ। ਕਹਿੰਦਾ ਉਹ ਮੌਸਮ ਵਾਂਗੂ ਬਦਲ ਗਏ, ਅਸੀਂ ਰੁੱਖਾਂ ਵਾਂਗੂ ਖੜੇ ਰਹੇ। ਲੋਕ ਉਸੇ ਤਰ੍ਹਾਂ ਖੜੇ ਹੈ ਰੁੱਖਾਂ ਵਾਂਗੂ। ਲੋਕ ਪਾਰਟੀ ਦੀ ਮਦਦ ਕਰ ਰਹੇ ਹੈ। ਕਿਸੇ ਲੋਕਾਂ ਨੇ ਸਾਬਤ ਕਰਤਾ ਕਿ ਅਸੀਂ ਤੁਹਾਨੂੰ ਲੀਡਰ ਬਣਾਉਂਦੇ ਹੋ, ਤੁਸੀਂ ਸਾਨੂੰ ਵੋਟਰ ਨਹੀਂ ਬਣਾਉਂਦੇ। ਤੇ ਲੋਕ ਨੇ ਇਹ ਵੀ ਸਾਬਤ ਕਰਤਾ ਕਿ ਜੇ ਤੁਸੀਂ ਬਦਲੋਗੇ ਤਾਂ ਅਸੀਂ ਨਹੀਂ ਬਦਲਦੇ, ਅਸੀਂ ਆਪਣੀ ਪਾਰਟੀ ਔਰ ਸਮਾਜ ਔਰ ਲੋਕਾਂ ਦੀ ਬਿਹਤਰੀ ਵਾਸਤੇ ਖੜੇ ਹਾਂ। ਜਿਵੇਂ ਪੰਜਾਬ ਦੇ ਮੌਸਮ ਬਦਲ ਰਹੇ ਨੇ, ਉਵੇਂ ਜ਼ਿਕਰੀ ਸਿਆਸਤਦਾਨ ਵੀ ਬਦਲ ਰਹੇ ਨੇ। ਤੁਹਾਡੇ ਅਜ਼ੀਜ਼ ਰਹੇ ਦਲਵੀਰ ਸਿੰਘ ਗੋਲਡੀ, ਉਹ ਵੀ ਆਮ ਆਦਮੀ ਪਾਰਟੀ 'ਚ ਚਲੇ ਗਏ। ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਦੇ ਵੱਲੋਂ ਕੱਲ ਇੱਕ ਕੰਪੇਨ ਕਰੀ ਜਾ ਰਹੀ ਸੀ, ਕਹਿ ਰਹੇ ਸੀ ਕਿ ਦੂਜੀਆਂ ਪਾਰਟੀਆਂ ਨੂੰ ਲੀਡਰ ਹੀ ਨਹੀਂ ਮਿਲ ਰਹੇ, ਉਹ ਸਾਡੇ ਤੋਂ ਮੰਗ ਰਹੇ ਨੇ ਲੀਡਰ। ਭਗਵੰਤ ਮਾਨ ਕਹਿ ਰਿਹਾ ਸੀ ਇਹ ਕਹਿੰਦੇ ਛੱਜ ਤਾਂ ਬੋਲੇ, ਛਾਨਣੀ ਵੀ ਬੋਲੇ। ਤੁਸੀਂ ਦੱਸੋ, ਇੱਥੇ ਬਾਈ ਇਲੈਕਸ਼ਨ ਆਈ, ਇਹਨਾਂ ਨੂੰ ਬੰਦਾ ਨਹੀਂ ਮਿਲਿਆ, ਇਹਨਾਂ ਨੇ ਕਾਂਗਰਸ 'ਚੋਂ ਰਿੰਕੂ ਲਿਆ। ਉਸ ਤੋਂ ਬਾਅਦ ਹੁਣ ਫੇਰ ਰਿੰਕੂ ਇਹਨਾਂ ਨੂੰ ਛੱਡ ਕੇ ਚਲੇ ਗਿਆ, ਫੇਰ ਬੰਦਾ ਨਹੀਂ ਮਿਲਿਆ, ਇਹਨਾਂ ਨੇ ਅਕਾਲੀਆਂ 'ਚੋਂ ਢੀਨੂ ਲਿਆ। ਆ ਹੁਸ਼ਿਆਰਪੁਰ ਦੇ ਵਿੱਚ ਇਹ ਚੱਬੇਵਾਲ ਨੂੰ ਕਾਂਗਰਸ 'ਚੋਂ ਲਿਆ ਕੇ ਖੜਾ ਕੀਤਾ ਹੈ।
ਫਤਿਹਗੜ੍ਹ ਸਾਹਿਬ ਦੇ ਵਿੱਚ ਕਾਂਗਰਸ ਚੋਂ ਜੀਪੀ ਨੂੰ ਜਾ ਕੇ ਖੜਾ ਕੀਤਾ ਹੈ। ਮੈਂ ਪੁੱਛਣਾ ਚਾਹੁੰਦਾ ਹਾਂ ਕਿ ਬੰਦੇ ਤਾਂ ਤੁਹਾਨੂੰ ਨਹੀਂ ਮਿਲ ਰਹੇ, ਪਰ ਮੈਂ ਇਹ ਵੀ ਪੁੱਛਣਾ ਚਾਹੁੰਦਾ ਕਿ ਜਿਹੜੇ ਇਨਕਲਾਬ ਦੇ ਨਾਅਰੇ ਥੱਲੇ ਨੌਜਵਾਨ ਆਏ ਸੀ ਤੁਹਾਡੇ ਕੋਲ, ਜਿਨ੍ਹਾਂ ਨੇ ਆਪਣੇ ਘਰ ਦਾ ਦਾਅ 'ਤੇ ਲਾਤੇ, ਜਿਨ੍ਹਾਂ ਨੇ ਆਪਣੀ ਸਾਰਾ ਕੁਝ ਦਾਅ 'ਤੇ ਲਾ ਕੇ ਪਾਰਟੀ ਨੂੰ ਇਹ ਸਮਝ ਕੇ ਤਗੜਾ ਕੀਤਾ ਕਿ ਤੁਸੀਂ ਇਨਕਲਾਬੀ ਹੋ, ਉਹਨਾਂ ਨੂੰ ਕਿਉਂ ਨਹੀਂ ਟਿਕਟ? ਕਿਉਂ ਨੌਜਵਾਨਾਂ ਨੂੰ ਤੁਸੀਂ ਬਰਗਲਾ ਕੇ ਪਿੱਛੇ ਤਾਂ ਲਾਇਆ, ਲੇਕਿਨ ਟਿਕਟਾਂ ਨਹੀਂ? ਟਿਕਟਾਂ ਤੁਸੀਂ ਫੇਰ ਬਾਹਰ ਤੋਂ ਲਿਆ ਕੇ ਦਿੰਦੇ ਹੋ। ਤੁਸੀਂ ਪਹਿਲਾਂ ਕਹਿੰਦੇ ਸੀ ਅਸੀਂ ਤਾਂ ਫੜੀ ਵਾਲੇ ਨੂੰ ਵੀ ਐਮਐਲਏ ਮੰਤਰੀ ਬਣਾ ਦਿੰਦੇ, ਹੁਣ ਕਿਉਂ ਨਹੀਂ ਦਿੱਤੀ ਉਹਨਾਂ ਨੂੰ ਟਿਕਟਾਂ ਜਿਹੜੇ ਤੁਹਾਡੇ ਪਿੱਛੇ ਲੱਗੇ ਹੋਏ ਸੀ? ਇਹਨਾਂ ਦੀਆਂ ਇਹ ਕਹਿੰਦੇ ਸੀ ਅਸੀਂ ਕਿਸੇ ਨਾਲ ਅਲਾਇੰਸ ਨਹੀਂ ਕਰਦੇ, ਹੁਣ ਕਾਂਗਰਸ ਨਾਲ ਵੀ ਕੀਤਾ ਹੋਇਆ, ਇਹ ਇੰਡੀਆ ਅਲਾਇੰਸ ਵਿੱਚ ਵੀ ਹੈਗੇ। ਇਹ ਕਹਿੰਦੇ ਸੀ ਅਸੀਂ ਬਾਹਰੋਂ ਬੰਦਾ ਨਹੀਂ ਲਿਆਉਂਦੇ, ਇਹ ਕਹਿੰਦੇ ਸੀ ਅਸੀਂ VIP ਕਲਚਰ ਖਤਮ ਕਰ ਦਾਂਗੇ, ਇਹ ਕਹਿੰਦੇ ਜੀ ਅਸੀਂ ਕਰਪਸ਼ਨ ਨਹੀਂ ਕਰਾਂਗੇ। ਇੱਥੇ ਦੁਨੀਆ ਭਰ ਦੀ ਕਰਪਸ਼ਨ ਹੋ ਰਹੀ, ਦੁਨੀਆ ਭਰ ਦੇ ਨਸ਼ੇ ਵਿਕ ਰਹੇ। ਕਿਹੜੀ ਆਈਡੀਓਲੋਜੀ ਪਰ ਭਗਵੰਤ ਮਾਨ ਖੜਾ ਹੈ? ਕਰ ਕਿਆ ਰਿਹਾ ਹੈ? ਮੈਂ ਪਹਿਲਾਂ ਕਿਹਾ ਸੀ ਸ਼ਰਾਬੀ ਨੂੰ ਤਾਂ ਕੋਈ ਨਿਆਣਾ ਨਹੀਂ ਫੜਾਉਂਦਾ, ਆਪਾਂ ਪੰਜਾਬ ਸਾਂਭੀ ਜਾਂਦੇ ਹਾਂ। ਤੇ ਅੱਜ ਪੰਜਾਬ ਦਾ ਇੰਨਾ ਬੜਾ ਨੁਕਸਾਨ ਹੋ ਗਿਆ, ਪਿਛਲੇ 2 ਸਾਲ ਕਾਲੇ ਅੱਖਰਾਂ 'ਚ ਲਿਖਣ ਵਾਲੇ ਸਾਲ ਬਣ ਗਏ ਆ। ਤੇ ਜੇ ਇਹ ਹੋਰ ਥੋੜੀ ਦੇਰ ਰਹਿ ਗਏ ਤਾਂ ਇਹ ਪੰਜਾਬ ਨੂੰ ਬਿਲਕੁਲ ਮਲੀਆ ਮੇਟ ਕਰ ਦੇਣਗੇ। ਮੈਂ ਇਹ ਦੱਸ ਰਿਹਾ ਤੁਹਾਨੂੰ ਕਿ ਆਹ 4 ਤਰੀਕ ਲੰਘਣੀ ਹੈ, 2 ਮਹੀਨੇ ਦੇ ਵਿੱਚ ਇਹ ਜਿਹੜੀ ਸਰਕਾਰ ਹੈ ਚਲਦੀ ਹੋ ਜਾਣੀ ਹੈ, ਗਿਰ ਜਾਣੀ ਹੈ। ਪੰਜਾਬ ਦੇ ਪੁੱਤਾਂ ਦੇ ਉੱਪਰ NSA ਲੱਗ ਗਈ, ਪੰਜਾਬ ਦੇ ਪੁੱਤਾਂ ਨੂੰ ਡਿਬਰੂਗੜ੍ਹ ਦੇ ਵਿੱਚ ਭੇਜ ਦਿੱਤਾ ਗਿਆ, ਜੇਲ੍ਹਾਂ ਭਰ ਦਿੱਤੀਆਂ ਗਈਆਂ ਲਗਾਤਾਰ। ਮਾਹੌਲ ਫਿਰ ਉਹੀ 84 ਤੋਂ ਲੈ ਕੇ 95 ਤੱਕ ਦਾ ਜੋ ਦੌਰ ਪੰਜਾਬ ਨੇ ਦੇਖਿਆ ਉਹ ਸਾਹਮਣੇ ਹੂ ਖੜਾ ਕਰ ਦਿੱਤਾ। ਇਹ ਉਸ ਮਾਹੌਲ ਦੇ ਵਿੱਚੋਂ ਕਿਵੇਂ ਗੁਜ਼ਰੇ? ਪੰਜਾਬ ਦੇ ਲੋਕ ਸੱਚੀ ਮੁੱਚੀ ਇਹਨਾਂ ਨੂੰ ਸੱਚੇ ਸਮਝ ਕੇ ਗੱਲਾਂ ਵਿੱਚ ਆ ਗਏ। ਇਹਨਾਂ ਨੇ ਲੋਕਾਂ ਨੂੰ ਬੜਾ ਭਾਰੀ ਧੋਖਾ ਦਿੱਤਾ ਹੈ। ਕਿਸਾਨੀ ਨੂੰ ਇਹ ਕਹਿੰਦਾ ਜੀ ਮੈਂ ਕਿਸਾਨ ਦਾ ਪੁੱਤ ਹੈ, ਤੁਸੀਂ ਮੈਨੂੰ ਜਿਤਾਓ। ਜਿੰਨਾ ਕਿਸਾਨੀ ਦਾ ਨੁਕਸਾਨ ਭਗਵੰਤ ਮਾਨ ਨੇ ਕੀਤਾ ਕਦੇ ਕਿਸੇ ਨੇ ਨਹੀਂ ਕੀਤਾ। 12,000 ਮੁਆਵਜ਼ਾ ਹੁੰਦਾ ਸੀ, ਮੈਂ 2-3 ਮਹੀਨੇ ਮੁੱਖ ਮੰਤਰੀ ਰਿਹਾ, 17,000 ਕਰਕੇ 17,000 ਦਾ ਜਿੰਨਾ ਨਰਮਾ ਮਾਲ ਵਿੱਚ ਖਰਾਬ ਹੋਇਆ ਸੀ ਸਭ ਨੂੰ ਮੁਆਵਜ਼ਾ 17,000 ਪਲੱਸ 10% ਉਹਨਾਂ ਦੇ ਚੋਗਿਆਂ ਨੂੰ ਲੇਬਰ ਨੂੰ ਵੀ ਦਿੱਤਾ। ਤੇ ਇਸ ਬੰਦੇ ਨੇ ਕਿਹਾ ਸੀ ਮੈਂ ਮੁਰਗੀਆਂ ਦੇ ਵੀ ਦੇਵਾਂਗਾ, ਆਂਡਿਆਂ ਦੇ ਵੀ ਦੇਵਾਂਗਾ। 5 ਰੁਪਏ ਕਿਸੇ ਦੇ ਹੱਥ ਤੇ ਮੁਆਵਜ਼ਾ ਨਹੀਂ ਰੱਖਿਆ। ਮੁਆਵਜ਼ਾ 17,000 ਤੋਂ ਘਟਾ ਕੇ 6700 ਕਰਤਾ। ਕਿਸਾਨਾਂ ਦੀ ਉਹ ਕਟਾਈ ਕੀਤੀ ਹੈ ਇਹਨੇ। ਹਰਿਆਣੇ 'ਚੋਂ ਆ ਕੇ ਇੱਧਰ ਗੋਲੀਆਂ ਚਲਾਈਆਂ, ਸਾਡੇ ਕਿਸਾਨ ਮਾਰਿਆ ਗਿਆ, ਸਾਡੇ ਉੱਥੇ ਨੌਜਵਾਨ ਔਰ ਕਿਸਾਨ ਫੱਟੜ ਹੋਏ, ਕਿਸੇ ਤੇ ਇਹਨੇ ਕੋਈ ਕਾਰਵਾਈ ਨਹੀਂ ਕੀਤੀ। ਸਿੱਖੀ ਦੇ ਖਿਲਾਫ ਇਹ ਕਹਿੰਦਾ ਸੀ ਮੈਂ ਸਿੱਖ ਹਾਂ। ਇਹਨੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਗ੍ਰੰਥੀ ਦੱਸਿਆ। ਇਹਨੇ SGPC ਦਾ ਐਕਟ ਅਮੈਂਡ ਕੀਤਾ ਜਿਹੜਾ ਅੱਜ ਤੱਕ ਨਾ ਕਾਂਗਰਸ ਕਰ ਸਕੀ, ਨਾ BJP ਕਰ ਸਕੀ, ਨਾ ਅੰਗਰੇਜ਼ ਕਰ ਸਕੇ। ਔਰ ਇਹ ਸੰਧੀ ਸੀ ਕਿ SGPC ਦਾ ਜਿਹੜਾ 1925 ਦਾ ਸਿੱਖ ਐਕਟ ਹੈ ਉਹਨੂੰ ਤੁਸੀਂ ਅਮੈਂਡ ਨਹੀਂ ਕਰ ਸਕਦੇ ਬਿਨਾਂ ਕੌਨਫੀਡੈਂਸ ਲਏ ਵੇ SGPC ਨੂੰ ਜਾਂ ਸਿੱਖ ਕੌਮ ਨੂੰ। ਇਸ ਨੇ ਲੋਕਾਂ ਦੇ ਨਾਲ ਗਰਦਾਰੀ ਕੀਤੀ, ਸਿੱਖਾਂ ਦੇ ਨਾਲ। ਸਿੱਖਾਂ ਦੇ ਕਾਨੂੰਨ ਨੂੰ ਇਹਨੇ ਅਮੈਂਡ ਕੀਤਾ। ਅਜਿਹੇ ਬੰਦੇ ਨੂੰ ਕਿਆ ਰਗੜ ਕੇ ਫੋੜੇ ਪਰ ਲਾਣਾ? ਕਿੱਧਰ ਦਾ ਇਹ ਸਿੱਖ ਹੈ, ਕਿੱਧਰ ਦਾ ਇਹ ਕਿਸਾਨ ਹੈ? ਇਹ ਦੁਸ਼ਮਣ ਹੈ ਇਹਨਾਂ ਜਮਾਤਾਂ ਦਾ। ਇਸ ਬੰਦੇ ਦਾ ਕਿਆ ਦੀਨ ਧਨ ਮੈਂ ਮੈਨੂੰ ਨਹੀਂ ਪਤਾ, ਲੇਕਿਨ ਇਹ ਸਿੱਖ ਨਹੀਂ ਹੈ, ਇਹ ਕਿਸਾਨ ਨਹੀਂ ਹੈ, ਇਹ ਪੰਜਾਬ ਵਿਰੋਧੀ ਬੰਦਾ ਹੈ। ਤੁਸੀਂ ਕਹਿ ਰਹੇ ਹੋ ਕਿ ਸਿੱਖ ਨਹੀਂ, ਕਿਸਾਨ ਨਹੀਂ, ਪਰ ਮੁੱਖ ਮੰਤਰੀ ਸਾਹਿਬ ਤਾਂ ਇਹ ਕਹਿੰਦੇ ਕਿ ਅਸੀਂ ਰਾਤ ਨੂੰ 2-2 ਵਜੇ ਤੱਕ ਮੀਟਿੰਗਾਂ ਕਰਵਾਉਂਦੇ ਰਹੇ ਹਾਂ ਕਿਸਾਨਾਂ ਦੀਆਂ। ਅੱਜ ਤੱਕ ਕਿਹੜਾ ਮੁੱਖ ਮੰਤਰੀ ਜਿਹੜਾ ਰਾਤ ਨੂੰ 2-2 ਵਜੇ ਤੱਕ ਉੱਠਦਾ ਰਿਹਾ? ਹਾਲਾਂਕਿ ਅਸੀਂ ਤੁਹਾਨੂੰ ਦੇਖਦੇ ਰਹੇ ਹਾਂ, ਤੁਸੀਂ ਚੱਲਦੇ ਫਿਰਦੇ ਰਹੇ ਹੋਗੇ। ਉਹ ਕਹਿੰਦਾ ਜੀ ਮੈਂ ਵਕੀਲ ਬਣਿਆ, ਇਹੀ ਕਹਿੰਦਾ ਕਿਸਾਨਾਂ ਦਾ। ਇਹੋ ਜਿਹੇ ਮਾੜੇ ਵਕੀਲ ਤੇ ਕਿਆ ਕਰਾਉਣਾ ਹੈ ਜਿਹੜਾ ਸਾਰੇ ਕੇਸ ਹਾਰ ਜਾਵੇ? ਉਹ ਇਹੋ ਜਿਹੇ ਵਕੀਲ ਨੂੰ ਕਰਨਾ ਚਾਹੀਦਾ ਹੈ। ਅਜਿਹੇ ਮੀਡੀਏਟਰ, ਇਹੋ ਜਿਹੇ ਲੀਡਰ ਤੋਂ ਕਿਆ ਕਰਾਉਣਾ ਜਿਹੜਾ ਆਪਣੇ ਬੰਦਿਆਂ ਪਰ ਤਾਂ ਚਲਵਾਵੇ ਗੋਲੀਆਂ, ਉਹਨਾਂ ਨੂੰ ਕਰੇ ਫੱਟੜ, ਉਹਨਾਂ ਪਰ ਅਥਰੂ ਗੈਸ ਚੱਲੇ ਤੇ ਦੂਜਿਆਂ ਤੇ ਕੋਈ ਕਾਰਵਾਈ ਨਾ ਬਾਈ ਨਾ ਕਰੇ। ਅਜੇ ਜਿਹੜਾ ਜਲੰਧਰ ਸੀਟ ਆ ਇਸ ਨੂੰ ਕਾਫੀ ਹੌਟ ਸੀਟ ਮੰਨਿਆ ਗਿਆ। ਜਦੋਂ ਬਾਈ ਇਲੈਕਸ਼ਨ ਹੋਈ ਉਦੋਂ ਚੌਧਰੀ ਪਰਿਵਾਰ ਤੁਹਾਡੇ ਨਾਲ ਹਿੱਕ ਠੋਕ ਕੇ ਖੜਾ ਸੀ, ਚੌਧਰੀ ਪਰਿਵਾਰ ਨੂੰ ਟਿਕਟ ਦਿੱਤੀ ਗਈ। ਇਸ ਵਾਰ ਜਿਹੜਾ ਕਿ ਉਹ ਵੀ ਬਦਲ ਚੁੱਕੇ ਨੇ। ਇਹ ਚੌਧਰੀ ਪਰਿਵਾਰ ਦੇ ਨਾਲ ਮੈਂ ਖੜਾ ਸੀ ਹਿੱਕ ਠੋਕ ਕੇ ਜਦੋਂ ਉਹਨਾਂ ਨੂੰ ਟਿਕਟ ਮਿਲੀ। ਮੌਕੇ ਦੀ ਸਰਕਾਰ ਨੂੰ ਕਿਵੇਂ ਦੇਖਦੇ ਹੋ? ਜਿਹੜੇ ਵੱਡੇ ਵਾਅਦੇ ਗਰੰਟੀਆਂ ਦੇ ਕੇ ਸਰਕਾਰ ਆਈ, ਉਹ ਗਰੰਟੀਆਂ ਦੇ ਵਿੱਚੋਂ ਕਿੰਨੀਆਂ ਗਰੰਟੀਆਂ ਪੂਰੀਆਂ ਹੋਈਆਂ? ਕਿਉਂਕਿ ਤੁਸੀਂ ਇੱਕ ਚੋਣ ਕੈਂਪੇਨ ਕਰ ਰਹੇ ਹੋ, ਲੋਕਾਂ ਦੇ ਵਿੱਚ ਵਿਚਰਦੇ ਹੋ। 26 ਜਨਵਰੀ ਦਾ ਤੇ 15 ਅਗਸਤ ਦਾ ਇੱਕ ਐਸਾ ਦਿਨ ਹੁੰਦਾ ਸੰਵਿਧਾਨ ਦਾ ਜਦੋਂ ਮੁੱਖ ਮੰਤਰੀ ਸਟੇਜ ਤੇ ਖੜ ਕੇ ਆਪਣੀਆਂ ਸਰਕਾਰ ਦੀਆਂ ਉਪਲਬਧੀਆਂ ਗਿਣਾਉਂਦਾ ਹੈ। ਪਰ ਮੁੱਖ ਮੰਤਰੀ ਕੋਲ ਕੋਈ ਸਰਕਾਰ ਦੀ ਉਪਲਬਧੀ ਗਿਣਾਉਣ ਨੂੰ ਹੈ ਹੀ ਨਹੀਂ ਸੀ, ਉਹ ਆਪਣੀ ਉਪਲਬਧੀ ਗਿਣਾਉਣ ਲੱਗ ਗਿਆ।
ਕਹਿੰਦਾ ਜੀ ਮੇਰੇ ਖੁਸ਼ੀ ਆਉਣ ਵਾਲੀ ਹੈ। ਉਹ ਯਾਰ ਤੂੰ ਸਰਕਾਰ ਦੀ ਗੱਲ ਕਰ। ਥੋੜੇ ਦਿਨਾਂ ਬਾਅਦ ਉਹਦੇ ਬੱਚਾ ਹੋਇਆ ਤਾਂ ਮੈਨੂੰ ਪੱਤਰਕਾਰ ਕਹਿੰਦੇ ਬਈ ਜੀ ਉਹਨਾਂ ਦੇ ਬੱਚਾ ਹੋਇਆ, ਤੁਹਾਡਾ ਕੀ ਕਹਿਣਾ? ਮੈਂ ਕਿਹਾ ਜੀ ਉਹਨਾਂ ਨੇ ਐਲਾਨ ਕੀਤਾ ਸੀ ਕਿ ਬੱਚਾ ਹੋਣਾ ਹੈ ਤੇ ਅੱਜ ਬੱਚਾ ਹੋਇਆ, ਮੈਂ ਉਹਨਾਂ ਨੂੰ ਵਧਾਈ ਦਿੰਦਾ, ਪਰ 2 ਸਾਲ ਤੋਂ ਪਹਿਲੇ ਹੀ ਐਲਾਨ ਹੈ ਜਿਹੜਾ ਉਹਨਾਂ ਦਾ ਪੂਰਾ ਹੋਇਆ, ਹੋਰ ਤਾਂ ਕੁਝ ਕੀਤਾ ਨਹੀਂ। ਫਿਰ ਤੁਸੀਂ ਕਹਿੰਦੇ ਹੋ ਕਿ ਆਮ ਆਦਮੀ ਨੇ ਕੀ ਕੀਤਾ? ਇਹਨਾਂ ਨੇ 2 ਸਾਲ ਦੇ ਵਿੱਚ ਨੁਕਸਾਨ ਕੀਤਾ ਪੰਜਾਬ ਦਾ। 80,000 ਕਰੋੜ ਕਰਜ਼ਾ ਲੈ ਲਿਆ, 1 ਰੁਪਈਆ ਥੱਲੇ ਕਿਤੇ ਲੱਗਿਆ ਵਾ ਨਹੀਂ ਲੱਗਦਾ। ਇਸ ਕਰਕੇ ਇਹਨਾਂ ਨੇ ਸਾਡੇ ਪੈਸੇ ਜਹਾਜ਼ਾਂ ਦੇ ਧੂਏ 'ਚ ਰੋਲਤੇ। ਇਹਨਾਂ ਨੇ ਆਮ ਆਦਮੀ ਪਾਰਟੀ ਦੀ ਮਸ਼ਹੂਰੀਆਂ ਕਰਨ ਵਾਸਤੇ ਸਾਡਾ ਪੈਸਾ ਖਤਮ ਕਰਤਾ। ਇਹ ਲੋਕ ਕਿਸੇ ਤਰ੍ਹਾਂ ਵੀ ਪੰਜਾਬ ਦੇ ਪ੍ਰਸ਼ਾਸਕ ਰਾਜੇ ਜਾਂ ਮੁੱਖ ਮੰਤਰੀ ਰਹਿਣ ਦੇ ਕਾਬਿਲ ਨਹੀਂ ਹੈ। ਜਿਹੜੀ ਕਹਿੰਦੇ ਸੀ ਖੜਾਂਗੇ ਨਾ ਤੇਰੇ ਛੱਡ ਕੇ ਮੈਦਾਨ ਭੱਜ ਗਏ, ਤੁਸੀਂ ਵੀ ਪਿਛਲੀ ਇੰਟਰਵਿਊ ਦੇ ਵਿੱਚ ਇੱਕ ਜ਼ਿਕਰ ਕੀਤਾ, ਉਹ ਕਿਹੜੇ ਬੰਦੇ ਸੀ ਜਿਹੜੇ ਮੈਦਾਨ ਛੱਡ ਕੇ ਭੱਜ ਗਏ? ਮੌਸਮ ਵਾਂਗੂ ਬਦਲ ਗਏ, ਅਸੀਂ ਰੁੱਖਾਂ ਵਾਂਗੂ ਖੜੇ ਰਹੇ। ਲੋਕ ਉਸੇ ਤਰ੍ਹਾਂ ਖੜੇ ਆ ਰੁੱਖਾਂ ਵਾਂਗੂ, ਲੋਕ ਪਾਰਟੀ ਦੀ ਮਦਦ ਕਰ ਰਹੇ ਆ। ਜਿਵੇਂ ਪੰਜਾਬ ਦੇ ਮੌਸਮ ਬਦਲ ਰਹੇ ਨੇ, ਉਵੇਂ ਜ਼ਿਕਰੀ ਸਿਆਸਤਦਾਨ ਵੀ ਬਦਲ ਰਹੇ ਨੇ। ਤੁਹਾਡੇ ਅਜ਼ੀਜ਼ ਰਹੇ ਦਲਵੀਰ ਸਿੰਘ ਗੋਲਡੀ, ਉਹ ਵੀ ਆਮ ਆਦਮੀ ਪਾਰਟੀ ਚਲੇ ਗਏ। ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਦੇ ਵੱਲੋਂ ਕੱਲ ਇੱਕ ਕੰਪੇਨ ਕਰੀ ਜਾ ਰਹੀ ਸੀ, ਕਹਿ ਰਹੇ ਸੀ ਕਿ ਦੂਜੀਆਂ ਪਾਰਟੀਆਂ ਨੂੰ ਲੀਡਰ ਹੀ ਨਹੀਂ ਮਿਲ ਰਹੇ, ਉਹ ਸਾਡੇ ਤੋਂ ਮੰਗ ਰਹੇ ਨੇ ਲੀਡਰ। ਕਹਿੰਦੇ ਛੱਜ ਤਾਂ ਬੋਲੇ, ਛਾਨਣੇ ਵੀ ਬੋਲੇ। ਤੁਸੀਂ ਦੱਸੋ, ਇੱਥੇ ਬਾਈ ਇਲੈਕਸ਼ਨ ਆਈ, ਇਹਨਾਂ ਨੂੰ ਬੰਦਾ ਨਹੀਂ ਮਿਲਿਆ, ਇਹਨਾਂ ਨੇ ਕਾਂਗਰਸ ਚੋਂ ਰਿੰਕੂ ਲਿਆ। ਉਸ ਤੋਂ ਬਾਅਦ ਹੁਣ ਫੇਰ ਰਿੰਕੂ ਇਹਨਾਂ ਨੂੰ ਛੱਡ ਕੇ ਚਲੇ ਗਿਆ, ਫੇਰ ਬੰਦਾ ਨਹੀਂ ਮਿਲਿਆ, ਇਹਨਾਂ ਨੇ ਅਕਾਲੀਆਂ ਚੋਂ ਰਿੰਕੂ ਲਿਆ। ਮੈਂ ਪਹਿਲਾਂ ਕਿਹਾ ਸੀ ਸ਼ਰਾਬੀ ਨੂੰ ਤਾਂ ਕੋਈ ਨਿਆਣਾ ਨਹੀਂ ਫੜਾਉਂਦਾ, ਆਪਾਂ ਪੰਜਾਬ ਸਾਂਭੀ ਜਾਂਦੇ ਆ। ਤੇ ਅੱਜ ਪੰਜਾਬ ਦਾ ਇੰਨਾ ਬੜਾ ਨੁਕਸਾਨ ਹੋ ਗਿਆ, ਪਿਛਲੇ 2 ਸਾਲ ਕਾਲੇ ਅੱਖਰਾਂ 'ਚ ਲਿਖਣ ਵਾਲੇ ਸਾਲ ਬਣ ਗਏ ਆ। ਤੇ ਜੇ ਇਹ ਹੋਰ ਥੋੜੀ ਦੇਰ ਰਹਿ ਗਏ ਤਾਂ ਇਹ ਪੰਜਾਬ ਨੂੰ ਬਿਲਕੁਲ ਮਲੀਆ ਮੀਟ ਕਰ ਦੇਣਗੇ। ਇਹਨਾਂ ਨੇ ਲੋਕਾਂ ਨੂੰ ਬੜਾ ਭਾਰੀ ਧੋਖਾ ਦਿੱਤਾ ਹੈ। ਕਿਸਾਨੀ ਨੂੰ ਇਹ ਕਹਿੰਦਾ ਜੀ ਮੈਂ ਕਿਸਾਨ ਦਾ ਪੁੱਤ ਹਾਂ, ਤੁਸੀਂ ਮੈਨੂੰ ਜਿਤਾਓ। ਜਿੰਨਾ ਕਿਸਾਨੀ ਦਾ ਨੁਕਸਾਨ ਭਗਵੰਤ ਮਾਨ ਨੇ ਕੀਤਾ ਕਦੇ ਕਿਸੇ ਨੇ ਨਹੀਂ ਕੀਤਾ। ਤੇ ਇਸ ਬੰਦੇ ਨੇ ਕਿਹਾ ਸੀ ਮੈਂ ਮੁਰਗੀਆਂ ਦੇ ਵੀ ਦੇਵਾਂਗਾ, ਆਂਡਿਆਂ ਦੇ ਵੀ ਦੇਵਾਂਗਾ। 5 ਰੁਪਏ ਕਿਸੇ ਦੇ ਹੱਥ ਦੇ ਮੁਆਵਜ਼ਾ ਨਹੀਂ ਰੱਖਿਆ। ਮੁਆਵਜ਼ਾ 17,000 ਤੋਂ ਘਟਾ ਕੇ 6700 ਕਰਤਾ। ਸਿੱਖੀ ਦੇ ਖਿਲਾਫ ਇਹ ਕਹਿੰਦਾ ਸੀ ਮੈਂ ਸਿੱਖ ਹਾਂ। ਇਹਨੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਗ੍ਰੰਥੀ ਦੱਸਿਆ। ਸਿੱਖਾਂ ਦੇ ਕਾਨੂੰਨ ਨੂੰ ਇਹਨੇ ਅਮੈਂਡ ਕੀਤਾ। ਅਜਿਹੇ ਬੰਦੇ ਨੂੰ ਕਿਆ ਰਗੜ ਕੇ ਫੋੜੇ ਪਰ ਲਾਣਾ, ਕਿੱਧਰ ਦਾ ਇਹ ਸਿੱਖ ਹੈ? ਸਿਰ ਤੇ ਤਾਜ ਵੇਖਣ ਨੂੰ ਜਵਾਨਾ ਰੁਕ ਗਿਆ ਏ, ਫਿਰ ਉਹੀ ਪਰਵਾਜ਼ ਵੇਖਣ ਨੂੰ। ਤਾਂ ਵਾਕਈ ਜਿਹੜਾ ਕਿ ਜਵਾਨਾ ਇੱਕ ਸਮੇਂ ਦੇ ਲਈ ਰੁਕ ਗਿਆ ਸੀ ਕਿ ਸਰਦਾਰ ਚਰਨਜੀਤ ਸਿੰਘ ਚੰਨੀ ਜਿਹੜੇ ਕਿ ਸਾਬਕਾ ਮੁੱਖ ਮੰਤਰੀ ਨੇ, ਫਿਰ ਕਦੋਂ ਲੋਕਾਂ ਦੇ ਵਿੱਚ ਵਿਚਰਨਗੇ, ਕਦੋਂ ਜਿਹੜਾ ਕਿ ਸਾਡੇ ਮੁੱਦਿਆਂ ਦੀ ਗੱਲ ਕਰਨਗੇ। ਤਾਂ ਸਾਡੇ ਨਾਲ ਅੱਜ ਸਾਬਕਾ CM ਮੌਜੂਦ ਨੇ। ਚੰਨੀ ਸਾਹਿਬ ਬਹੁਤ ਸਵਾਗਤ ਆ। ਵਾਹਿਗੁਰੂ ਜੀ ਕਾ ਖਾਲਸਾ। ਧੰਨਵਾਦ। ਜਿਵੇਂ ਮੈਂ ਸ਼ੁਰੂਆਤ ਦੇ ਵਿੱਚ ਕਿਹਾ ਕਿ ਕਲੇਜੇ ਤੀਰ ਵੇਖਣ ਨੂੰ, ਸਿਰ ਤੇ ਤਾਜ ਵੇਖਣ ਨੂੰ, ਜਵਾਨਾ ਰੁਕ ਗਿਆ ਏ, ਫਿਰ ਉਹੀ ਪਰਵਾਜ਼ ਵੇਖਣ ਨੂੰ। ਵਾਕਈ ਜਵਾਨਾ ਰੁਕ ਗਿਆ ਸੀ ਇੱਕ ਸਮੇਂ ਦੇ ਲਈ। ਪਰਮਾਤਮਾ ਦੀ ਮੌਜ ਹੁੰਦੀ ਹੈ, ਉਹ ਜਿੱਥੇ ਰੱਖਦਾ ਉੱਥੇ ਬੰਦੇ ਨੂੰ ਰਹਿਣਾ ਚਾਹੀਦਾ। ਤਾਂ ਇੱਕ ਵਾਰ ਜ਼ਰੂਰ ਹਾਰ ਦੇ ਕਾਰਨ ਔਰ ਕੰਮ ਨਹੀਂ ਸੀ ਲੋਕਾਂ ਵਾਸਤੇ, ਲੇਕਿਨ ਮੈਂ ਫਿਰ ਵੀ ਲੋਕਾਂ 'ਚ ਵਿਚਰਦਾ ਰਿਹਾ। ਤੇ ਅੱਜ ਫਿਰ ਮੌਕਾ ਲੋਕ ਔਰ ਪਰਮਾਤਮਾ ਵੱਲੋਂ ਦਿੱਤਾ ਜਾ ਰਿਹਾ ਹੈ। ਤੇ ਇਲੈਕਸ਼ਨ ਦਾ ਟਿਕਟ ਮਿਲਿਆ, ਜਲੰਧਰ ਵਿੱਚ ਆਇਆ। ਵੱਡਾ ਉਤਸ਼ਾਹ ਜਿਹੜਾ ਹੈ ਲੋਕਾਂ ਦਾ ਦੇਖਣ ਨੂੰ ਮਿਲ ਰਿਹਾ ਇੱਥੇ। ਤੇ ਲੋਕ ਆਪ ਉਮੜ ਕੇ ਮੀਟਿੰਗਾਂ ਕਰਾ ਰਹੇ। ਮੇਰੀ ਇਲੈਕਸ਼ਨ ਲੋਕ ਹੀ ਚਲਾ ਰਹੇ, ਮੈਂ ਨਹੀਂ ਚਲਾ ਰਿਹਾ। ਤੇ ਵੱਡੇ ਪੱਧਰ ਤੇ ਮੈਨੂੰ ਰੁਝਾਨ ਦਿਖ ਰਿਹਾ। ਚੰਨੀ ਸਾਹਿਬ, ਜਿਹੜਾ ਜਲੰਧਰ ਸੀਟ ਆ, ਇਸ ਨੂੰ ਕਾਫੀ ਹੌਟ ਸੀਟ ਮੰਨਿਆ ਗਿਆ। ਜਦੋਂ ਬਾਈ ਇਲੈਕਸ਼ਨ ਹੋਈ ਉਦੋਂ ਚੌਧਰੀ ਪਰਿਵਾਰ ਤੁਹਾਡੇ ਨਾਲ ਹਿੱਕ ਠੋਕ ਕੇ ਖੜਾ ਸੀ। ਚੌਧਰੀ ਪਰਿਵਾਰ ਨੂੰ ਟਿਕਟ ਦਿੱਤੀ ਗਈ। ਇਸ ਵਾਰ ਜਿਹੜਾ ਕਿ ਉਹ ਵੀ ਬਦਲ ਚੁੱਕੇ ਨੇ। ਇਹ ਚੌਧਰੀ ਪਰਿਵਾਰ ਦੇ ਨਾਲ ਮੈਂ ਖੜਾ ਸੀ ਇੱਕ ਠੋਕ ਕੇ। ਜਦੋਂ ਉਹਨਾਂ ਨੂੰ ਟਿਕਟ ਮਿਲੀ ਤਾਂ ਉਹਨਾਂ ਨੇ ਮੈਨੂੰ ਕਿਹਾ ਸੀ ਕਿ ਅਸੀਂ ਤੁਹਾਡੇ ਘਰ ਆਉਣਾ ਹੈ ਤੁਹਾਨੂੰ ਕਹਿਣ ਵਾਸਤੇ। ਮੈਂ ਕਿਹਾ ਵੀ ਤੁਹਾਨੂੰ ਆਉਣ ਦੀ ਕੀ ਲੋੜ ਹੈ, ਤੁਹਾਨੂੰ ਪਾਰਟੀ ਨੇ ਟਿਕਟ ਦੇ ਦਿੱਤੀ, ਮੈਂ ਆ ਰਿਹਾ। ਤੇ ਮੈਂ ਇੱਥੇ ਆ ਕੇ ਉਹਨਾਂ ਦੀ ਪੂਰੀ ਮਦਦ ਕੀਤੀ। ਲੇਕਿਨ ਉਹ ਕਿਸੇ ਮੈਨੂੰ ਇਹ ਲੱਗਦਾ ਕਿ ਉਹ ਸਿਰਫ ਇੰਨਾ ਹੀ ਚਾਹੁੰਦੇ ਕਿ ਉਹਨਾਂ ਦੇ ਪਰਿਵਾਰ ਵਿੱਚ ਹੀ ਸਭ ਕੁਝ ਰਹੇ। ਉਹਨਾਂ ਦੇ ਪਰਿਵਾਰ 'ਚ ਇੱਕ MLA ਹੈਗਾ ਤੇ MP ਵੀ ਪਹਿਲਾਂ ਰਿਹਾ ਤੇ ਹੁਣ ਮਾਤਾ ਜੀ ਬਜ਼ੁਰਗ ਵੀ ਹੋ ਗਏ ਆ। ਸੋ ਜ਼ਰੂਰੀ ਨਹੀਂ ਸੀ ਕਿ ਉਹਨਾਂ ਨੂੰ ਟਿਕਟ ਮਿਲਦਾ। ਉਹਨਾਂ ਨੂੰ ਇਹ ਰੀਕਨਸਾਈਲ ਕਰਨਾ ਚਾਹੀਦਾ ਸੀ ਤੇ ਅੱਗੇ ਵਧਣਾ ਚਾਹੀਦਾ ਸੀ। ਚੰਨੀ ਸਾਹਿਬ, ਮੌਕੇ ਦੀ ਸਰਕਾਰ ਨੂੰ ਕਿਵੇਂ ਦੇਖਦੇ ਹੋ? ਜਿਹੜੇ ਵੱਡੇ ਵੱਡੇ ਵਾਅਦੇ ਗਰੰਟੀਆਂ ਦੇ ਕੇ ਸਰਕਾਰ ਆਈ, ਉਹ ਗਰੰਟੀਆਂ ਦੇ ਵਿੱਚੋਂ ਕਿੰਨੀਆਂ ਗਰੰਟੀਆਂ ਪੂਰੀਆਂ ਹੋਈਆਂ? ਕਿਉਂਕਿ ਤੁਸੀਂ ਇੱਕ ਚੋਣ ਕੰਪੇਨ ਕਰ ਰਹੇ ਹੋ, ਲੋਕਾਂ ਦੇ ਵਿੱਚ ਵਿਚਰਦੇ ਹੋ।
ਪਿਛਲੀ 26 ਜਨਵਰੀ ਨੂੰ ਮੈਂ ਦੇਖਿਆ ਸੀ ਕਿ 26 ਜਨਵਰੀ ਦਾ ਤੇ 15 ਅਗਸਤ ਦਾ ਇੱਕ ਐਸਾ ਦਿਨ ਹੁੰਦਾ ਸੰਵਿਧਾਨ ਦਾ ਜੀ ਜਦੋਂ ਮੁੱਖ ਮੰਤਰੀ ਸਟੇਜ ਤੇ ਖੜ ਕੇ ਆਪਣੀਆਂ ਸਰਕਾਰ ਦੀਆਂ ਉਪਲਬਧੀਆਂ ਗਿਣਾਉਂਦਾ ਹੈ। ਪਰ ਮੁੱਖ ਮੰਤਰੀ ਕੋਲ ਕੋਈ ਸਰਕਾਰ ਦੀ ਉਪਲਬਧੀ ਗਿਣਾਉਣ ਨੂੰ ਹੈ ਹੀ ਨਹੀਂ ਸੀ। ਉਹ ਆਪਣੀ ਉਪਲਬਧੀ ਗਿਣਾਉਣ ਲੱਗ ਗਿਆ। ਕਹਿੰਦਾ ਜੀ ਮੇਰੇ ਖੁਸ਼ੀ ਆਉਣ ਵਾਲੀ ਹੈ। ਉਹ ਯਾਰ ਤੂੰ ਸਰਕਾਰ ਦੀ ਗੱਲ ਕਰ। ਥੋੜੇ ਦਿਨਾਂ ਬਾਅਦ ਉਹਦੇ ਬੱਚਾ ਹੋਇਆ ਤਾਂ ਮੈਨੂੰ ਪੱਤਰਕਾਰ ਕਹਿੰਦੇ ਬਈ ਜੀ ਉਹਨਾਂ ਦੇ ਬੱਚਾ ਹੋਇਆ, ਤੁਹਾਡਾ ਕੀ ਕਹਿਣਾ? ਮੈਂ ਕਿਹਾ ਜੀ ਉਹਨਾਂ ਨੇ ਐਲਾਨ ਕੀਤਾ ਸੀ ਕਿ ਬੱਚਾ ਹੋਣਾ ਤੇ ਅੱਜ ਬੱਚਾ ਹੋਇਆ, ਮੈਂ ਉਹਨਾਂ ਨੂੰ ਵਧਾਈ ਦਿੰਦਾ। ਪਰ 2 ਸਾਲ 'ਚ ਪਹਿਲੇ ਹੀ ਐਲਾਨ ਹੈ ਜਿਹੜਾ ਉਹਨਾਂ ਦਾ ਪੂਰਾ ਹੋਇਆ, ਹੋਰ ਤਾਂ ਕੁਝ ਕੀਤਾ ਨਹੀਂ। ਤੁਸੀਂ ਤਾਂ ਮੈਨੂੰ ਦੱਸੋ, ਕਿਸੇ ਪੰਚਾਇਤ ਦੇ ਹੱਥ ਤੇ 5 ਰੁਪਏ ਨਹੀਂ ਰੱਖੇ, ਕਿਸੇ ਕਾਰਪੋਰੇਸ਼ਨ ਨੂੰ ਪੈਸੇ ਨਹੀਂ ਦਿੱਤੇ, ਔਰ ਬਾਹਰ ਕਿਸ ਤਰ੍ਹਾਂ ਕੂੜਾ ਪਿਆ ਜਲੰਧਰ ਦੇ ਵਿੱਚ। ਨਸ਼ਿਆਂ ਦੀ ਇੰਨੀ ਭਰਮਾਰ ਹੋ ਗਈ ਹੈ। ਇਹ ਕਹਿੰਦੇ ਸੀ ਅਸੀਂ ਇਨਕਲਾਬੀ ਹੈ, ਨਸ਼ਾ ਖਤਮ ਕਰ ਦਾਂਗੇ। ਇੱਥੇ ਜਲੰਧਰ ਦੇ ਵਿੱਚ ਸਭ ਤੋਂ ਬੜਾ ਇਸ਼ੂ ਹੀ ਨਸ਼ਿਆਂ ਦਾ ਹੈ। ਮਾਵਾਂ ਭੈਣਾਂ ਬੱਚੇ ਨੌਜਵਾਨ ਮੁੰਡੇ ਮੇਰੇ ਸਾਹਮਣੇ ਖੜੇ ਹੋ ਜਾਂਦੇ ਜੀ ਸਾਡਾ ਨਸ਼ਾ ਖਤਮ ਕਰੋ। ਇਸ ਤਰੀਕੇ ਦੇ ਨਾਲ ਇੱਥੇ ਇਹਨਾਂ ਦੇ ਆਪਣੇ ਲੀਡਰ ਨਸ਼ਾ ਬਕਵਾ ਰਹੇ ਹੈ, ਜਿਹਦੇ ਕਰਕੇ ਇੱਥੇ ਅਰਾਜਕਤਾ ਫੈਲੀ ਹੋਈ ਹੈ। ਲੁੱਟਾਂ ਖੋਹਾਂ ਹੋ ਰਹੀਆਂ ਇੱਥੇ, ਦੜਾ ਸੱਟਾ ਚੱਲਦਾ ਇੱਥੇ, ਲਾਟਰੀ ਦਾ ਸਿਸਟਮ ਚੱਲਦਾ। ਜਿੰਨੀਆਂ ਕੁਰੀਤੀਆਂ ਸਮਾਜ ਦੇ ਵਿੱਚ ਹੋ ਸਕਦੀਆਂ ਉਸ ਤੋਂ ਵੀ ਜ਼ਿਆਦਾ ਇੱਥੇ ਜਲੰਧਰ ਦੇ ਵਿੱਚ ਇਹਨਾਂ ਦੇ ਆਪਣੇ ਲੀਡਰਾਂ ਵੱਲੋਂ ਫੈਲਾਈਆਂ ਜਾ ਰਹੀਆਂ, ਜਿਹਦੇ ਨਾਲ ਲੋਕ ਬੜੇ ਤੰਗ ਹੈ। ਤੇ ਇਸ ਕਰਕੇ ਕਿ ਤੁਸੀਂ ਕਹਿੰਦੇ ਹੋ ਕਿ ਆਮ ਆਦਮੀ ਨੇ ਕੀ ਕੀਤਾ, ਇਹਨਾਂ ਨੇ 2 ਸਾਲ ਦੇ ਵਿੱਚ ਨੁਕਸਾਨ ਕੀਤਾ ਪੰਜਾਬ ਦਾ। 80,000 ਕਰੋੜ ਕਰਜ਼ਾ ਲੈ ਲਿਆ, 1 ਰੁਪਈਆ ਥੱਲੇ ਕਿਤੇ ਲੱਗਿਆ ਵਾ ਨਹੀਂ ਲੱਗਦਾ। ਇਸ ਕਰਕੇ ਇਹਨਾਂ ਨੇ ਸਾਡੇ ਪੈਸੇ ਜਹਾਜ਼ਾਂ ਦੇ ਧੂਏ 'ਚ ਰੋਲਤੇ। ਇਹਨਾਂ ਨੇ ਆਮ ਆਦਮੀ ਪਾਰਟੀ ਦੀ ਮਸ਼ਹੂਰੀਆਂ ਕਰਨ ਵਾਸਤੇ ਸਾਡਾ ਪੈਸਾ ਖਤਮ ਕਰਤਾ। ਇਹ ਲੋਕ ਕਿਸੇ ਤਰ੍ਹਾਂ ਵੀ ਪੰਜਾਬ ਦੇ ਪ੍ਰਸ਼ਾਸਕ ਰਾਜੇ ਜਾਂ ਮੁੱਖ ਮੰਤਰੀ ਰਹਿਣ ਦੇ ਕਾਬਿਲ ਨਹੀਂ ਹੈ। ਜਿਹੜੇ ਕਹਿੰਦੇ ਸੀ ਖੜਾਂਗੇ ਨਾ ਤੇਰੇ ਛੱਡ ਕੇ ਮੈਦਾਨ ਭੱਜ ਗਏ, ਤੁਸੀਂ ਵੀ ਪਿਛਲੀ ਇੰਟਰਵਿਊ ਦੇ ਵਿੱਚ ਇੱਕ ਜ਼ਿਕਰ ਕੀਤਾ, ਤਾਂ ਕਿਹੜੇ ਬੰਦੇ ਸੀ ਜਿਹੜੇ ਮੈਦਾਨ ਛੱਡ ਕੇ ਭੱਜ ਗਏ? ਨਹੀਂ, ਉਹ ਤਾਂ ਕਿਸੇ ਨੇ ਇਹਦੇ ਬਾਰੇ ਪੁੱਛਿਆ ਸੀ, ਚੌਧਰੀ ਬਾਰੇ ਜਾਂ ਸਾਡੇ ਅਸਲ ਦੇ ਵਿੱਚ 2-3 ਲੀਡਰ ਜ਼ਰੂਰ ਗਏ ਹੈ, ਵਰਕਰ ਕੋਈ ਨਹੀਂ ਖੜਾ, ਲੋਕ ਉੱਥੇ ਖੜੇ ਹੈ। ਕਹਿੰਦਾ ਉਹ ਮੌਸਮ ਵਾਂਗੂ ਬਦਲ ਗਏ, ਅਸੀਂ ਰੁੱਖਾਂ ਵਾਂਗੂ ਖੜੇ ਰਹੇ। ਲੋਕ ਉਸੇ ਤਰ੍ਹਾਂ ਖੜੇ ਹੈ ਰੁੱਖਾਂ ਵਾਂਗੂ। ਲੋਕ ਪਾਰਟੀ ਦੀ ਮਦਦ ਕਰ ਰਹੇ ਹੈ। ਕਿਸੇ ਲੋਕਾਂ ਨੇ ਸਾਬਤ ਕਰਤਾ ਕਿ ਅਸੀਂ ਤੁਹਾਨੂੰ ਲੀਡਰ ਬਣਾਉਂਦੇ ਹੋ, ਤੁਸੀਂ ਸਾਨੂੰ ਵੋਟਰ ਨਹੀਂ ਬਣਾਉਂਦੇ। ਤੇ ਲੋਕ ਨੇ ਇਹ ਵੀ ਸਾਬਤ ਕਰਤਾ ਕਿ ਜੇ ਤੁਸੀਂ ਬਦਲੋਗੇ ਤਾਂ ਅਸੀਂ ਨਹੀਂ ਬਦਲਦੇ, ਅਸੀਂ ਆਪਣੀ ਪਾਰਟੀ ਔਰ ਸਮਾਜ ਔਰ ਲੋਕਾਂ ਦੀ ਬਿਹਤਰੀ ਵਾਸਤੇ ਖੜੇ ਆ। ਜਿਵੇਂ ਪੰਜਾਬ ਦੇ ਮੌਸਮ ਬਦਲ ਰਹੇ ਨੇ, ਉਵੇਂ ਜ਼ਿਕਰੀ ਸਿਆਸਤਦਾਨ ਵੀ ਬਦਲ ਰਹੇ ਨੇ। ਤੁਹਾਡੇ ਅਜ਼ੀਜ਼ ਰਹੇ ਦਲਵੀਰ ਸਿੰਘ ਗੋਲਡੀ, ਉਹ ਵੀ ਆਮ ਆਦਮੀ ਪਾਰਟੀ 'ਚ ਚਲੇ ਗਏ। ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਦੇ ਵੱਲੋਂ ਕੱਲ ਇੱਕ ਕੰਪੇਨ ਕਰੀ ਜਾ ਰਹੀ ਸੀ, ਕਹਿ ਰਹੇ ਸੀ ਕਿ ਦੂਜੀਆਂ ਪਾਰਟੀਆਂ ਨੂੰ ਲੀਡਰ ਹੀ ਨਹੀਂ ਮਿਲ ਰਹੇ, ਉਹ ਸਾਡੇ ਤੋਂ ਮੰਗ ਰਹੇ ਨੇ ਲੀਡਰ। ਭਗਵੰਤ ਮਾਨ ਕਹਿ ਰਿਹਾ ਸੀ ਇਹ ਕਹਿੰਦੇ ਛੱਜ ਤਾਂ ਬੋਲੇ, ਛਾਨਣੀ ਵੀ ਬੋਲੇ। ਤੁਸੀਂ ਦੱਸੋ, ਇੱਥੇ ਬਾਈ ਇਲੈਕਸ਼ਨ ਆਈ, ਇਹਨਾਂ ਨੂੰ ਬੰਦਾ ਨਹੀਂ ਮਿਲਿਆ, ਇਹਨਾਂ ਨੇ ਕਾਂਗਰਸ 'ਚੋਂ ਰਿੰਕੂ ਲਿਆ। ਉਸ ਤੋਂ ਬਾਅਦ ਹੁਣ ਫੇਰ ਰਿੰਕੂ ਇਹਨਾਂ ਨੂੰ ਛੱਡ ਕੇ ਚਲੇ ਗਿਆ, ਫੇਰ ਬੰਦਾ ਨਹੀਂ ਮਿਲਿਆ, ਇਹਨਾਂ ਨੇ ਅਕਾਲੀਆਂ 'ਚੋਂ ਟੀਨੂ ਲਿਆ। ਆ ਹੁਸ਼ਿਆਰਪੁਰ ਦੇ ਵਿੱਚ ਇਹ ਚੱਬੇਵਾਲ ਨੂੰ ਕਾਂਗਰਸ 'ਚੋਂ ਲਿਆ ਕੇ ਖੜਾ ਕੀਤਾ ਹੈ। ਫਤਿਹਗੜ੍ਹ ਸਾਹਿਬ ਦੇ ਵਿੱਚ ਕਾਂਗਰਸ 'ਚੋਂ ਜੀਪੀ ਨੂੰ ਲਿਜਾ ਕੇ ਖੜਾ ਕੀਤਾ ਹੈ। ਮੈਂ ਪੁੱਛਣਾ ਚਾਹੁੰਦਾ ਹਾਂ ਕਿ ਬੰਦੇ ਤਾਂ ਤੁਹਾਨੂੰ ਨਹੀਂ ਮਿਲ ਰਹੇ, ਪਰ ਮੈਂ ਇਹ ਵੀ ਪੁੱਛਣਾ ਚਾਹੁੰਦਾ ਕਿ ਜਿਹੜੇ ਇਨਕਲਾਬ ਦੇ ਨਾਅਰੇ ਥੱਲੇ ਨੌਜਵਾਨ ਆਏ ਸੀ ਤੁਹਾਡੇ ਕੋਲ, ਜਿਨ੍ਹਾਂ ਨੇ ਆਪਣੇ ਘਰ ਦਾ ਦਾਅ 'ਤੇ ਲਾਤੇ, ਜਿਨ੍ਹਾਂ ਨੇ ਆਪਣੀ ਸਾਰਾ ਕੁਝ ਦਾਅ 'ਤੇ ਲਾ ਕੇ ਪਾਰਟੀ ਨੂੰ ਇਹ ਸਮਝ ਕੇ ਤਗੜਾ ਕੀਤਾ ਕਿ ਤੁਸੀਂ ਇਨਕਲਾਬੀ ਹੋ, ਉਹਨਾਂ ਨੂੰ ਕਿਉਂ ਨਹੀਂ ਟਿਕਟ? ਕਿਉਂ ਨੌਜਵਾਨਾਂ ਨੂੰ ਤੁਸੀਂ ਬਰਗਲਾ ਕੇ ਪਿੱਛੇ ਤਾਂ ਲਾਇਆ, ਲੇਕਿਨ ਟਿਕਟਾਂ ਨਹੀਂ? ਟਿਕਟਾਂ ਤੁਸੀਂ ਫੇਰ ਬਾਹਰ ਤੋਂ ਲਿਆ ਕੇ ਦਿੰਦੇ ਹੋ। ਤੁਸੀਂ ਪਹਿਲਾਂ ਕਹਿੰਦੇ ਸੀ ਅਸੀਂ ਤਾਂ ਫੜੀ ਵਾਲੇ ਨੂੰ ਵੀ MLA ਮੰਤਰੀ ਬਣਾ ਦਿੰਦੇ, ਹੁਣ ਕਿਉਂ ਨਹੀਂ ਦਿੱਤੀ ਉਹਨਾਂ ਨੂੰ ਟਿਕਟਾਂ ਜਿਹੜੇ ਤੁਹਾਡੇ ਪਿੱਛੇ ਲੱਗੇ ਹੋਏ ਸੀ? ਇਹਨਾਂ ਦੀਆਂ ਇਹ ਕਹਿੰਦੇ ਸੀ ਅਸੀਂ ਕਿਸੇ ਨਾਲ ਅਲਾਇੰਸ ਨਹੀਂ ਕਰਦੇ, ਹੁਣ ਕਾਂਗਰਸ ਨਾਲ ਵੀ ਕੀਤਾ ਹੋਇਆ, ਇਹ ਇੰਡੀਆ ਅਲਾਇੰਸ ਵਿੱਚ ਵੀ ਹੈਗੇ। ਇਹ ਕਹਿੰਦੇ ਸੀ ਅਸੀਂ ਬਾਹਰੋਂ ਬੰਦਾ ਨਹੀਂ ਲਿਆਉਂਦੇ, ਇਹ ਕਹਿੰਦੇ ਸੀ ਅਸੀਂ VIP ਕਲਚਰ ਖਤਮ ਕਰ ਦਾਂਗੇ, ਇਹ ਕਹਿੰਦੇ ਜੀ ਅਸੀਂ ਕਰਪਸ਼ਨ ਨਹੀਂ ਕਰਾਂਗੇ। ਇੱਥੇ ਦੁਨੀਆ ਭਰ ਦੀ ਕਰਪਸ਼ਨ ਹੋ ਰਹੀ, ਦੁਨੀਆ ਭਰ ਦੇ ਨਸ਼ੇ ਵਿਕ ਰਹੇ। ਕਿਹੜੀ ਆਈਡੀਓਲੋਜੀ ਪਰ ਭਗਵੰਤ ਮਾਨ ਖੜਾ ਹੈ? ਕਰ ਕਿਆ ਰਿਹਾ ਹੈ? ਮੈਂ ਪਹਿਲਾਂ ਕਿਹਾ ਸੀ ਸ਼ਰਾਬੀ ਨੂੰ ਤਾਂ ਕੋਈ ਨਿਆਣਾ ਨਹੀਂ ਫੜਾਉਂਦਾ, ਆਪਾਂ ਪੰਜਾਬ ਸਾਂਭੀ ਜਾਂਦੇ ਹਾਂ। ਤੇ ਅੱਜ ਪੰਜਾਬ ਦਾ ਇੰਨਾ ਬੜਾ ਨੁਕਸਾਨ ਹੋ ਗਿਆ, ਪਿਛਲੇ 2 ਸਾਲ ਕਾਲੇ ਅੱਖਰਾਂ 'ਚ ਲਿਖਣ ਵਾਲੇ ਸਾਲ ਬਣ ਗਏ ਆ। ਤੇ ਜੇ ਇਹ ਹੋਰ ਥੋੜੀ ਦੇਰ ਰਹਿ ਗਏ ਤਾਂ ਇਹ ਪੰਜਾਬ ਨੂੰ ਬਿਲਕੁਲ ਮਲੀਆ ਮੇਟ ਕਰ ਦੇਣਗੇ। ਮੈਂ ਇਹ ਦੱਸ ਰਿਹਾ ਤੁਹਾਨੂੰ ਕਿ ਆਹ
4 ਤਰੀਕ ਲੰਘਣੀ ਹੈ ਜੀ 2 ਮਹੀਨੇ ਦੇ ਵਿੱਚ ਇਹ ਜਿਹੜੀ ਸਰਕਾਰ ਹੈ ਚਲਦੀ ਹੋ ਜਾਣੀ ਹੈ, ਗਿਰ ਜਾਣੀ ਹੈ। ਪੰਜਾਬ ਦੇ ਪੁੱਤਾਂ ਦੇ ਉੱਪਰ NSA ਲੱਗ ਗਈ, ਪੰਜਾਬ ਦੇ ਪੁੱਤਾਂ ਨੂੰ ਡਿਬਰੂਗੜ੍ਹ ਦੇ ਵਿੱਚ ਭੇਜ ਦਿੱਤਾ ਗਿਆ, ਜੇਲ੍ਹਾਂ ਭਰ ਦਿੱਤੀਆਂ ਗਈਆਂ ਲਗਾਤਾਰ। ਮਾਹੌਲ ਫਿਰ ਉਹੀ 84 ਤੋਂ ਲੈ ਕੇ 95 ਤੱਕ ਦਾ ਜੋ ਦੌਰ ਪੰਜਾਬ ਨੇ ਦੇਖਿਆ ਉਹ ਸਾਹਮਣੇ ਹੂ ਖੜਾ ਕਰ ਦਿੱਤਾ। ਇਹ ਉਸ ਮਾਹੌਲ ਦੇ ਵਿੱਚੋਂ ਕਿਵੇਂ ਗੁਜ਼ਰੇ? ਪੰਜਾਬ ਦੇ ਲੋਕ ਸੱਚੀ ਮੁੱਚੀ ਇਹਨਾਂ ਨੂੰ ਸੱਚੇ ਸਮਝ ਕੇ ਗੱਲਾਂ ਵਿੱਚ ਆ ਗਏ। ਇਹਨਾਂ ਨੇ ਲੋਕਾਂ ਨੂੰ ਬੜਾ ਭਾਰੀ ਧੋਖਾ ਦਿੱਤਾ ਹੈ। ਕਿਸਾਨੀ ਨੂੰ ਇਹ ਕਹਿੰਦਾ ਜੀ ਮੈਂ ਕਿਸਾਨ ਦਾ ਪੁੱਤ ਹੈ, ਤੁਸੀਂ ਮੈਨੂੰ ਜਿਤਾਓ। ਜਿੰਨਾ ਕਿਸਾਨੀ ਦਾ ਨੁਕਸਾਨ ਭਗਵੰਤ ਮਾਨ ਨੇ ਕੀਤਾ ਕਦੇ ਕਿਸੇ ਨੇ ਨਹੀਂ ਕੀਤਾ। 12,000 ਮੁਆਵਜ਼ਾ ਹੁੰਦਾ ਸੀ, ਮੈਂ 2-3 ਮਹੀਨੇ ਮੁੱਖ ਮੰਤਰੀ ਰਿਹਾ, 17,000 ਕਰਕੇ 17,000 ਦਾ ਜਿੰਨਾ ਨਰਮਾ ਮਾਲ ਵਿੱਚ ਖਰਾਬ ਹੋਇਆ ਸੀ ਸਭ ਨੂੰ ਮੁਆਵਜ਼ਾ 17,000 ਪਲੱਸ 10% ਉਹਨਾਂ ਦੇ ਚੋਗਿਆਂ ਨੂੰ ਲੇਬਰ ਨੂੰ ਵੀ ਦਿੱਤਾ। ਤੇ ਇਸ ਬੰਦੇ ਨੇ ਕਿਹਾ ਸੀ ਮੈਂ ਮੁਰਗੀਆਂ ਦੇ ਵੀ ਦੇਵਾਂਗਾ, ਆਂਡਿਆਂ ਦੇ ਵੀ ਦੇਵਾਂਗਾ। 5 ਰੁਪਏ ਕਿਸੇ ਦੇ ਹੱਥ ਤੇ ਮੁਆਵਜ਼ਾ ਨਹੀਂ ਰੱਖਿਆ। ਮੁਆਵਜ਼ਾ 17,000 ਤੋਂ ਘਟਾ ਕੇ 6700 ਕਰਤਾ। ਕਿਸਾਨਾਂ ਦੀ ਉਹ ਕਟਾਈ ਕੀਤੀ ਹੈ ਇਹਨੇ। ਹਰਿਆਣੇ 'ਚੋਂ ਆ ਕੇ ਇੱਧਰ ਗੋਲੀਆਂ ਚਲਾਈਆਂ, ਸਾਡੇ ਕਿਸਾਨ ਮਾਰਿਆ ਗਿਆ, ਸਾਡੇ ਉੱਥੇ ਨੌਜਵਾਨ ਔਰ ਕਿਸਾਨ ਫੱਟੜ ਹੋਏ, ਕਿਸੇ ਤੇ ਇਹਨੇ ਕੋਈ ਕਾਰਵਾਈ ਨਹੀਂ ਕੀਤੀ। ਸਿੱਖੀ ਦੇ ਖਿਲਾਫ ਇਹ ਕਹਿੰਦਾ ਸੀ ਮੈਂ ਸਿੱਖ ਹਾਂ। ਇਹਨੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਗ੍ਰੰਥੀ ਦੱਸਿਆ। ਇਹਨੇ SGPC ਦਾ ਐਕਟ ਅਮੈਂਡ ਕੀਤਾ ਜਿਹੜਾ ਅੱਜ ਤੱਕ ਨਾ ਕਾਂਗਰਸ ਕਰ ਸਕੀ, ਨਾ BJP ਕਰ ਸਕੀ, ਨਾ ਅੰਗਰੇਜ਼ ਕਰ ਸਕੇ। ਔਰ ਇਹ ਸੰਧੀ ਸੀ ਕਿ SGPC ਦਾ ਜਿਹੜਾ 1925 ਦਾ ਸਿੱਖ ਐਕਟ ਹੈ ਉਹਨੂੰ ਤੁਸੀਂ ਅਮੈਂਡ ਨਹੀਂ ਕਰ ਸਕਦੇ ਬਿਨਾਂ ਕੌਨਫੀਡੈਂਸ ਲਏ ਵੇ SGPC ਨੂੰ ਜਾਂ ਸਿੱਖ ਕੌਮ ਨੂੰ। ਇਸ ਨੇ ਲੋਕਾਂ ਦੇ ਨਾਲ ਗਰਦਾਰੀ ਕੀਤੀ, ਸਿੱਖਾਂ ਦੇ ਨਾਲ। ਸਿੱਖਾਂ ਦੇ ਕਾਨੂੰਨ ਨੂੰ ਇਹਨੇ ਅਮੈਂਡ ਕੀਤਾ। ਅਜਿਹੇ ਬੰਦੇ ਨੂੰ ਕਿਆ ਰਗੜ ਕੇ ਫੋੜੇ ਪਰ ਲਾਣਾ? ਕਿੱਧਰ ਦਾ ਇਹ ਸਿੱਖ ਹੈ, ਕਿੱਧਰ ਦਾ ਇਹ ਕਿਸਾਨ ਹੈ? ਇਹ ਦੁਸ਼ਮਣ ਹੈ ਇਹਨਾਂ ਜਮਾਤਾਂ ਦਾ। ਇਸ ਬੰਦੇ ਦਾ ਕਿਆ ਦੀਨ ਧਨ ਮੈਂ ਮੈਨੂੰ ਨਹੀਂ ਪਤਾ, ਲੇਕਿਨ ਇਹ ਸਿੱਖ ਨਹੀਂ ਹੈ, ਇਹ ਕਿਸਾਨ ਨਹੀਂ ਹੈ, ਇਹ ਪੰਜਾਬ ਵਿਰੋਧੀ ਬੰਦਾ ਹੈ। ਤੁਸੀਂ ਕਹਿ ਰਹੇ ਹੋ ਕਿ ਸਿੱਖ ਨਹੀਂ, ਕਿਸਾਨ ਨਹੀਂ, ਪਰ ਮੁੱਖ ਮੰਤਰੀ ਸਾਹਿਬ ਤਾਂ ਇਹ ਕਹਿੰਦੇ ਕਿ ਅਸੀਂ ਰਾਤ ਨੂੰ 2-2 ਵਜੇ ਤੱਕ ਮੀਟਿੰਗਾਂ ਕਰਵਾਉਂਦੇ ਰਹੇ ਹਾਂ ਕਿਸਾਨਾਂ ਦੀਆਂ। ਅੱਜ ਤੱਕ ਕਿਹੜਾ ਮੁੱਖ ਮੰਤਰੀ ਜਿਹੜਾ ਰਾਤ ਨੂੰ 2-2 ਵਜੇ ਤੱਕ ਉੱਠਦਾ ਰਿਹਾ? ਹਾਲਾਂਕਿ ਅਸੀਂ ਤੁਹਾਨੂੰ ਦੇਖਦੇ ਰਹੇ ਹਾਂ, ਤੁਸੀਂ ਚੱਲਦੇ ਫਿਰਦੇ ਰਹੇ ਹੋਗੇ। ਉਹ ਕਹਿੰਦਾ ਜੀ ਮੈਂ ਵਕੀਲ ਬਣਿਆ, ਇਹੀ ਕਹਿੰਦਾ ਕਿਸਾਨਾਂ ਦਾ। ਇਹੋ ਜਿਹੇ ਮਾੜੇ ਵਕੀਲ ਤੇ ਕਿਆ ਕਰਾਉਣਾ ਹੈ ਜਿਹੜਾ ਸਾਰੇ ਕੇਸ ਹਾਰ ਜਾਵੇ? ਉਹ ਇਹੋ ਜਿਹੇ ਵਕੀਲ ਨੂੰ ਕਰਨਾ ਚਾਹੀਦਾ ਹੈ। ਅਜਿਹੇ ਮੀਡੀਏਟਰ, ਇਹੋ ਜਿਹੇ ਲੀਡਰ ਤੋਂ ਕਿਆ ਕਰਾਉਣਾ ਜਿਹੜਾ ਆਪਣੇ ਬੰਦਿਆਂ ਪਰ ਤਾਂ ਚਲਵਾਵੇ ਗੋਲੀਆਂ, ਉਹਨਾਂ ਨੂੰ ਕਰੇ ਫੱਟੜ, ਉਹਨਾਂ ਪਰ ਅਥਰੂ ਗੈਸ ਚੱਲੇ ਤੇ ਦੂਜਿਆਂ ਤੇ ਕੋਈ ਕਾਰਵਾਈ ਨਾ ਬਾਈ ਨਾ ਕਰੇ। ਅਜੇ ਜਿਹੜਾ ਜਲੰਧਰ ਸੀਟ ਆ ਇਸ ਨੂੰ ਕਾਫੀ ਹੌਟ ਸੀਟ ਮੰਨਿਆ ਗਿਆ। ਜਦੋਂ ਬਾਈ ਇਲੈਕਸ਼ਨ ਹੋਈ ਉਦੋਂ ਚੌਧਰੀ ਪਰਿਵਾਰ ਤੁਹਾਡੇ ਨਾਲ ਹਿੱਕ ਠੋਕ ਕੇ ਖੜਾ ਸੀ, ਚੌਧਰੀ ਪਰਿਵਾਰ ਨੂੰ ਟਿਕਟ ਦਿੱਤੀ ਗਈ। ਇਸ ਵਾਰ ਜਿਹੜਾ ਕਿ ਉਹ ਵੀ ਬਦਲ ਚੁੱਕੇ ਨੇ। ਨਹੀਂ, ਚੌਧਰੀ ਪਰਿਵਾਰ ਦੇ ਨਾਲ ਮੈਂ ਖੜਾ ਸੀ ਹਿੱਕ ਠੋਕ ਕੇ ਜਦੋਂ ਉਹਨਾਂ ਨੂੰ ਟਿਕਟ ਮਿਲੀ। ਮੌਕੇ ਦੀ ਸਰਕਾਰ ਨੂੰ ਕਿਵੇਂ ਦੇਖਦੇ ਹੋ? ਜਿਹੜੇ ਵੱਡੇ ਵਾਅਦੇ ਗਰੰਟੀਆਂ ਦੇ ਕੇ ਸਰਕਾਰ ਆਈ, ਉਹ ਗਰੰਟੀਆਂ ਦੇ ਵਿੱਚੋਂ ਕਿੰਨੀਆਂ ਗਰੰਟੀਆਂ ਪੂਰੀਆਂ ਹੋਈਆਂ? ਕਿਉਂਕਿ ਤੁਸੀਂ ਇੱਕ ਚੋਣ ਕੈਂਪੇਨ ਕਰ ਰਹੇ ਹੋ, ਲੋਕਾਂ ਦੇ ਵਿੱਚ ਵਿਚਰਦੇ ਹੋ। 26 ਜਨਵਰੀ ਦਾ ਤੇ 15 ਅਗਸਤ ਦਾ ਇੱਕ ਐਸਾ ਦਿਨ ਹੁੰਦਾ ਸੰਵਿਧਾਨ ਦਾ ਜਦੋਂ ਮੁੱਖ ਮੰਤਰੀ ਸਟੇਜ ਤੇ ਖੜ ਕੇ ਆਪਣੀਆਂ ਸਰਕਾਰ ਦੀਆਂ ਉਪਲਬਧੀਆਂ ਗਿਣਾਉਂਦਾ ਹੈ। ਪਰ ਮੁੱਖ ਮੰਤਰੀ ਕੋਲ ਕੋਈ ਸਰਕਾਰ ਦੀ ਉਪਲਬਧੀ ਗਿਣਾਉਣ ਨੂੰ ਹੈ ਹੀ ਨਹੀਂ ਸੀ। ਉਹ ਆਪਣੀ ਉਪਲਬਧੀ ਗਿਣਾਉਣ ਲੱਗ ਗਿਆ। ਕਹਿੰਦਾ ਜੀ ਮੇਰੇ ਖੁਸ਼ੀ ਆਉਣ ਵਾਲੀ ਹੈ। ਉਹ ਯਾਰ ਤੂੰ ਸਰਕਾਰ ਦੀ ਗੱਲ ਕਰ। ਥੋੜੇ ਦਿਨਾਂ ਬਾਅਦ ਉਹਦੇ ਬੱਚਾ ਹੋਇਆ ਤਾਂ ਮੈਨੂੰ ਪੱਤਰਕਾਰ ਕਹਿੰਦੇ ਬਈ ਜੀ ਉਹਨਾਂ ਦੇ ਬੱਚਾ ਹੋਇਆ, ਤੁਹਾਡਾ ਕਿਆ ਕਹਿਣਾ? ਮੈਂ ਕਿਹਾ ਜੀ ਉਹਨਾਂ ਨੇ ਐਲਾਨ ਕੀਤਾ ਸੀ ਕਿ ਬੱਚਾ ਹੋਣਾ ਹੈ ਤੇ ਅੱਜ ਬੱਚਾ ਹੋਇਆ, ਮੈਂ ਉਹਨਾਂ ਨੂੰ ਵਧਾਈ ਦੇਣਾ। ਪਰ 2 ਸਾਲ ਤੋਂ ਪਹਿਲੇ ਹੀ ਐਲਾਨ ਹੈ ਜਿਹੜਾ ਉਹਨਾਂ ਦਾ ਪੂਰਾ ਹੋਇਆ, ਹੋਰ ਤਾਂ ਕੁਝ ਕੀਤਾ ਨਹੀਂ। ਕਿ ਤੁਸੀਂ ਕਹਿੰਦੇ ਹੋ ਕਿ ਆਮ ਆਦਮੀ ਨੇ ਕੀ ਕੀਤਾ? ਇਹਨਾਂ ਨੇ 2 ਸਾਲ ਦੇ ਵਿੱਚ ਨੁਕਸਾਨ ਕੀਤਾ ਪੰਜਾਬ ਦਾ। 80,000 ਕਰੋੜ ਕਰਜ਼ਾ ਲੈ ਲਿਆ, 1 ਰੁਪਈਆ ਥੱਲੇ ਕਿਤੇ ਲੱਗਿਆ ਵਾ ਨਹੀਂ ਲੱਗਦਾ। ਇਸ ਕਰਕੇ ਇਹਨਾਂ ਨੇ ਸਾਡੇ ਪੈਸੇ ਜਹਾਜ਼ਾਂ ਦੇ ਧੂਏ 'ਚ ਰੋਲਤੇ। ਇਹਨਾਂ ਨੇ ਆਮ ਆਦਮੀ ਪਾਰਟੀ ਦੀ ਮਸ਼ਹੂਰੀਆਂ ਕਰਨ ਵਾਸਤੇ ਸਾਡਾ ਪੈਸਾ ਖਤਮ ਕਰਤਾ। ਇਹ ਲੋਕ ਕਿਸੇ ਤਰ੍ਹਾਂ ਵੀ ਪੰਜਾਬ ਦੇ ਪ੍ਰਸ਼ਾਸਕ ਰਾਜੇ ਜਾਂ ਮੁੱਖ ਮੰਤਰੀ ਰਹਿਣ ਦੇ ਕਾਬਿਲ ਨਹੀਂ ਹੈ। ਜਿਹੜੇ ਕਹਿੰਦੇ ਸੀ ਖੜਾਂਗੇ ਨਾ ਤੇਰੇ ਛੱਡ ਕੇ ਮੈਦਾਨ ਭੱਜ ਗਏ, ਤੁਸੀਂ ਵੀ ਪਿਛਲੀ ਇੰਟਰਵਿਊ ਦੇ ਵਿੱਚ ਇੱਕ ਜ਼ਿਕਰ ਕੀਤਾ, ਉਹ ਕਿਹੜੇ ਬੰਦੇ ਸੀ ਜਿਹੜੇ ਮੈਦਾਨ ਛੱਡ ਕੇ ਭੱਜ ਗਏ? ਮੌਸਮ ਵਾਂਗੂ ਬਦਲ ਗਏ, ਅਸੀਂ ਰੁੱਖਾਂ ਵਾਂਗੂ ਖੜੇ ਰਹੇ। ਲੋਕ ਉਸੇ ਤਰ੍ਹਾਂ ਖੜੇ ਆ ਰੁੱਖਾਂ ਵਾਂਗੂ। ਲੋਕ ਪਾਰਟੀ ਦੀ ਮਦਦ ਕਰ ਰਹੇ।
ਜਿਵੇਂ ਪੰਜਾਬ ਦੇ ਮੌਸਮ ਬਦਲ ਰਹੇ ਨੇ ਉਵੇਂ ਜ਼ਿਕਰੀ ਸਿਆਸਤਦਾਨ ਵੀ ਬਦਲ ਰਹੇ ਨੇ। ਤੁਹਾਡੇ ਅਜ਼ੀਜ਼ ਰਹੇ ਦਲਵੀਰ ਸਿੰਘ ਗੋਲਡੀ, ਉਹ ਵੀ ਆਮ ਆਦਮੀ ਪਾਰਟੀ ਚਲੇ ਗਏ। ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਦੇ ਵੱਲੋਂ ਕੱਲ ਇੱਕ ਕੰਪੇਨ ਕਰੀ ਜਾ ਰਹੀ ਸੀ, ਕਹਿ ਰਹੇ ਸੀ ਕਿ ਦੂਜੀਆਂ ਪਾਰਟੀਆਂ ਨੂੰ ਲੀਡਰ ਹੀ ਨਹੀਂ ਮਿਲ ਰਹੇ, ਉਹ ਸਾਡੇ ਤੋਂ ਮੰਗ ਰਹੇ ਨੇ ਲੀਡਰ। ਕਹਿੰਦੇ ਛੱਜ ਤਾਂ ਬੋਲੇ, ਛਾਨਣੇ ਵੀ ਬੋਲੇ। ਤੁਸੀਂ ਦੱਸੋ, ਇੱਥੇ ਬਾਈ ਇਲੈਕਸ਼ਨ ਆਈ, ਇਹਨਾਂ ਨੂੰ ਬੰਦਾ ਨਹੀਂ ਮਿਲਿਆ, ਇਹਨਾਂ ਨੇ ਕਾਂਗਰਸ ਚੋਂ ਰਿੰਕੂ ਲਿਆ। ਉਸ ਤੋਂ ਬਾਅਦ ਹੁਣ ਫੇਰ ਰਿੰਕੂ ਇਹਨਾਂ ਨੂੰ ਛੱਡ ਕੇ ਚਲੇ ਗਿਆ, ਫੇਰ ਬੰਦਾ ਨਹੀਂ ਮਿਲਿਆ, ਇਹਨਾਂ ਨੇ ਅਕਾਲੀਆਂ ਚੋਂ ਰਿੰਕੂ ਲਿਆ। ਮੈਂ ਪਹਿਲਾਂ ਕਿਹਾ ਸੀ ਸ਼ਰਾਬੀ ਨੂੰ ਤਾਂ ਕੋਈ ਨਿਆਣਾ ਨਹੀਂ ਫੜਾਉਂਦਾ, ਆਪਾਂ ਪੰਜਾਬ ਸਾਂਭੀ ਜਾਂਦੇ ਆ। ਤੇ ਅੱਜ ਪੰਜਾਬ ਦਾ ਇੰਨਾ ਬੜਾ ਨੁਕਸਾਨ ਹੋ ਗਿਆ, ਪਿਛਲੇ 2 ਸਾਲ ਕਾਲੇ ਅੱਖਰਾਂ 'ਚ ਲਿਖਣ ਵਾਲੇ ਸਾਲ ਬਣ ਗਏ ਆ। ਤੇ ਜੇ ਇਹ ਹੋਰ ਥੋੜੀ ਦੇਰ ਰਹਿ ਗਏ ਤਾਂ ਇਹ ਪੰਜਾਬ ਨੂੰ ਬਿਲਕੁਲ ਮਲੀਆ ਮੇਟ ਕਰ ਦੇਣਗੇ। ਇਹਨਾਂ ਨੇ ਲੋਕਾਂ ਨੂੰ ਬੜਾ ਭਾਰੀ ਧੋਖਾ ਦਿੱਤਾ ਹੈ। ਕਿਸਾਨੀ ਨੂੰ ਇਹ ਕਹਿੰਦਾ ਜੀ ਮੈਂ ਕਿਸਾਨ ਦਾ ਪੁੱਤ ਹਾਂ, ਤੁਸੀਂ ਮੈਨੂੰ ਜਿਤਾਓ। ਜਿੰਨਾ ਕਿਸਾਨੀ ਦਾ ਨੁਕਸਾਨ ਭਗਵੰਤ ਮਾਨ ਨੇ ਕੀਤਾ ਕਦੇ ਕਿਸੇ ਨੇ ਨਹੀਂ ਕੀਤਾ। ਤੇ ਇਸ ਬੰਦੇ ਨੇ ਕਿਹਾ ਸੀ ਮੈਂ ਮੁਰਗੀਆਂ ਦੇ ਵੀ ਦੇਵਾਂਗਾ, ਆਂਡਿਆਂ ਦੇ ਵੀ ਦੇਵਾਂਗਾ। 5 ਰੁਪਏ ਕਿਸੇ ਦੇ ਹੱਥ ਦੇ ਮੁਆਵਜ਼ਾ ਨਹੀਂ ਰੱਖਿਆ। ਮੁਆਵਜ਼ਾ 17,000 ਤੋਂ ਘਟਾ ਕੇ 6700 ਕਰਤਾ। ਸਿੱਖੀ ਦੇ ਖਿਲਾਫ ਇਹ ਕਹਿੰਦਾ ਸੀ ਮੈਂ ਸਿੱਖ ਹਾਂ। ਇਹਨੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਗ੍ਰੰਥੀ ਦੱਸਿਆ। ਸਿੱਖਾਂ ਦੇ ਕਾਨੂੰਨ ਨੂੰ ਇਹਨੇ ਅਮੈਂਡ ਕੀਤਾ। ਅਜਿਹੇ ਬੰਦੇ ਨੂੰ ਕਿਆ ਰਗੜ ਕੇ ਫੋੜੇ ਪਰ ਲਾਣਾ, ਕਿੱਧਰ ਦਾ ਇਹ ਸਿੱਖ ਹੈ? ਸਿਰ ਤੇ ਤਾਜ ਵੇਖਣ ਨੂੰ ਜਵਾਨਾ ਰੁਕ ਗਿਆ ਏ, ਫਿਰ ਉਹੀ ਪਰਵਾਜ਼ ਵੇਖਣ ਨੂੰ। ਤਾਂ ਵਾਕਈ ਜਿਹੜਾ ਕਿ ਜਵਾਨਾ ਇੱਕ ਸਮੇਂ ਦੇ ਲਈ ਰੁਕ ਗਿਆ ਸੀ ਕਿ ਸਰਦਾਰ ਚਰਨਜੀਤ ਸਿੰਘ ਚੰਨੀ ਜਿਹੜੇ ਕਿ ਸਾਬਕਾ ਮੁੱਖ ਮੰਤਰੀ ਨੇ, ਫਿਰ ਕਦੋਂ ਲੋਕਾਂ ਦੇ ਵਿੱਚ ਵਿਚਰਨਗੇ, ਕਦੋਂ ਜਿਹੜਾ ਕਿ ਸਾਡੇ ਮੁੱਦਿਆਂ ਦੀ ਗੱਲ ਕਰਨਗੇ। ਤਾਂ ਸਾਡੇ ਨਾਲ ਅੱਜ ਸਾਬਕਾ CM ਮੌਜੂਦ ਨੇ। ਚੰਨੀ ਸਾਹਿਬ ਬਹੁਤ ਸਵਾਗਤ ਆ। ਵਾਹਿਗੁਰੂ ਜੀ ਕਾ ਖਾਲਸਾ। ਧੰਨਵਾਦ। ਜਿਵੇਂ ਮੈਂ ਸ਼ੁਰੂਆਤ ਦੇ ਵਿੱਚ ਕਿਹਾ ਕਿ ਕਲੇਜੇ ਤੀਰ ਵੇਖਣ ਨੂੰ, ਸਿਰ ਤੇ ਤਾਜ ਵੇਖਣ ਨੂੰ ਜਵਾਨਾ ਰੁਕ ਗਿਆ ਏ, ਫਿਰ ਉਹੀ ਪਰਵਾਜ਼ ਵੇਖਣ ਨੂੰ। ਵਾਕਈ ਜਵਾਨਾ ਰੁਕ ਗਿਆ ਸੀ ਇੱਕ ਸਮੇਂ ਦੇ ਲਈ। ਪਰਮਾਤਮਾ ਦੀ ਮੌਜ ਹੁੰਦੀ ਹੈ, ਉਹ ਜਿੱਥੇ ਰੱਖਦਾ ਉੱਥੇ ਬੰਦੇ ਨੂੰ ਰਹਿਣਾ ਚਾਹੀਦਾ। ਤਾਂ ਇੱਕ ਵਾਰ ਜ਼ਰੂਰ ਹਾਰ ਦੇ ਕਾਰਨ ਔਰ ਕੰਮ ਨਹੀਂ ਸੀ ਲੋਕਾਂ ਵਾਸਤੇ, ਲੇਕਿਨ ਮੈਂ ਫਿਰ ਵੀ ਲੋਕਾਂ 'ਚ ਵਿਚਰਦਾ ਰਿਹਾ। ਤੇ ਅੱਜ ਫਿਰ ਮੌਕਾ ਲੋਕ ਔਰ ਪਰਮਾਤਮਾ ਵੱਲੋਂ ਦਿੱਤਾ ਜਾ ਰਿਹਾ। ਤੇ ਇਲੈਕਸ਼ਨ ਦਾ ਟਿਕਟ ਮਿਲਿਆ, ਜਲੰਧਰ ਵਿੱਚ ਆਇਆ। ਵੱਡਾ ਉਤਸ਼ਾਹ ਜਿਹੜਾ ਹੈ ਲੋਕਾਂ ਦਾ ਦੇਖਣ ਨੂੰ ਮਿਲ ਰਿਹਾ ਇੱਥੇ। ਤੇ ਲੋਕ ਆਪ ਉਮੜ ਕੇ ਮੀਟਿੰਗਾਂ ਕਰਾ ਰਹੇ। ਮੇਰੀ ਇਲੈਕਸ਼ਨ ਲੋਕ ਹੀ ਚਲਾ ਰਹੇ ਆ, ਮੈਂ ਨਹੀਂ ਚਲਾ ਰਿਹਾ। ਤੇ ਵੱਡੇ ਪੱਧਰ ਤੇ ਮੈਨੂੰ ਰੁਝਾਨ ਦਿਖ ਰਿਹਾ। ਚੰਨੀ ਸਾਹਿਬ, ਜਿਹੜਾ ਜਲੰਧਰ ਸੀਟ ਆ, ਇਸ ਨੂੰ ਕਾਫੀ ਹੌਟ ਸੀਟ ਮੰਨਿਆ ਗਿਆ। ਜਦੋਂ ਬਾਈ ਇਲੈਕਸ਼ਨ ਹੋਈ ਉਦੋਂ ਚੌਧਰੀ ਪਰਿਵਾਰ ਤੁਹਾਡੇ ਨਾਲ ਹਿੱਕ ਠੋਕ ਕੇ ਖੜਾ ਸੀ। ਚੌਧਰੀ ਪਰਿਵਾਰ ਨੂੰ ਟਿਕਟ ਦਿੱਤੀ ਗਈ। ਇਸ ਵਾਰ ਜਿਹੜਾ ਕਿ ਉਹ ਵੀ ਬਦਲ ਚੁੱਕੇ ਨੇ। ਇਹ ਚੌਧਰੀ ਪਰਿਵਾਰ ਦੇ ਨਾਲ ਮੈਂ ਖੜਾ ਸੀ ਇੱਕ ਠੋਕ ਕੇ। ਜਦੋਂ ਉਹਨਾਂ ਨੂੰ ਟਿਕਟ ਮਿਲੀ ਤਾਂ ਉਹਨਾਂ ਨੇ ਮੈਨੂੰ ਕਿਹਾ ਸੀ ਕਿ ਅਸੀਂ ਤੁਹਾਡੇ ਘਰ ਆਉਣਾ ਹੈ ਤੁਹਾਨੂੰ ਕਹਿਣ ਵਾਸਤੇ। ਮੈਂ ਕਿਹਾ ਵੀ ਤੁਹਾਨੂੰ ਆਉਣ ਦੀ ਕੀ ਲੋੜ ਹੈ, ਤੁਹਾਨੂੰ ਪਾਰਟੀ ਨੇ ਟਿਕਟ ਦੇ ਦਿੱਤੀ, ਮੈਂ ਆ ਰਿਹਾ। ਤੇ ਮੈਂ ਇੱਥੇ ਆ ਕੇ ਉਹਨਾਂ ਦੀ ਪੂਰੀ ਮਦਦ ਕੀਤੀ। ਲੇਕਿਨ ਉਹ ਕਿਸੇ ਮੈਨੂੰ ਇਹ ਲੱਗਦਾ ਕਿ ਉਹ ਸਿਰਫ ਇੰਨਾ ਹੀ ਚਾਹੁੰਦੇ ਕਿ ਉਹਨਾਂ ਦੇ ਪਰਿਵਾਰ ਵਿੱਚ ਹੀ ਸਭ ਕੁਝ ਰਹੇ। ਉਹਨਾਂ ਦੇ ਪਰਿਵਾਰ 'ਚ ਇੱਕ MLA ਹੈਗਾ ਤੇ MP ਵੀ ਪਹਿਲਾਂ ਰਿਹਾ ਤੇ ਹੁਣ ਮਾਤਾ ਜੀ ਬਜ਼ੁਰਗ ਵੀ ਹੋ ਗਏ ਆ। ਸੋ ਜ਼ਰੂਰੀ ਨਹੀਂ ਸੀ ਕਿ ਉਹਨਾਂ ਨੂੰ ਟਿਕਟ ਮਿਲਦਾ। ਉਹਨਾਂ ਨੂੰ ਇਹ ਰੀਕਨਸਾਈਲ ਕਰਨਾ ਚਾਹੀਦਾ ਸੀ ਤੇ ਅੱਗੇ ਵਧਣਾ ਚਾਹੀਦਾ ਸੀ। ਚੰਨੀ ਸਾਹਿਬ, ਮੌਕੇ ਦੀ ਸਰਕਾਰ ਨੂੰ ਕਿਵੇਂ ਦੇਖਦੇ ਹੋ? ਜਿਹੜੇ ਵੱਡੇ ਵਾਅਦੇ ਗਰੰਟੀਆਂ ਦੇ ਕੇ ਸਰਕਾਰ ਆਈ, ਉਹ ਗਰੰਟੀਆਂ ਦੇ ਵਿੱਚੋਂ ਕਿੰਨੀਆਂ ਗਰੰਟੀਆਂ ਪੂਰੀਆਂ ਹੋਈਆਂ? ਕਿਉਂਕਿ ਤੁਸੀਂ ਇੱਕ ਚੋਣ ਕੰਪੇਨ ਕਰ ਰਹੇ ਹੋ, ਲੋਕਾਂ ਦੇ ਵਿੱਚ ਵਿਚਰਦੇ ਹੋ। ਪਿਛਲੀ 26 ਜਨਵਰੀ ਨੂੰ ਮੈਂ ਦੇਖਿਆ ਸੀ ਕਿ 26 ਜਨਵਰੀ ਦਾ ਤੇ 15 ਅਗਸਤ ਦਾ ਇੱਕ ਐਸਾ ਦਿਨ ਹੁੰਦਾ ਸੰਵਿਧਾਨ ਦਾ, ਜਦੋਂ ਮੁੱਖ ਮੰਤਰੀ ਸਟੇਜ ਤੇ ਖੜ ਕੇ ਆਪਣੀਆਂ ਸਰਕਾਰ ਦੀਆਂ ਉਪਲਬਧੀਆਂ ਗਿਣਾਉਂਦਾ। ਪਰ ਮੁੱਖ ਮੰਤਰੀ ਕੋਲ ਕੋਈ ਸਰਕਾਰ ਦੀ ਉਪਲਬਧੀ ਗਿਣਾਉਣ ਨੂੰ ਹੈ ਹੀ ਨਹੀਂ ਸੀ। ਉਹ ਆਪਣੀ ਉਪਲਬਧੀ ਗਿਣਾਉਣ ਲੱਗ ਗਿਆ। ਕਹਿੰਦਾ ਜੀ ਮੇਰੇ ਖੁਸ਼ੀ ਆਉਣ ਵਾਲੀ ਹੈ। ਉਹ ਯਾਰ ਤੂੰ ਸਰਕਾਰ ਦੀ ਗੱਲ ਕਰ। ਥੋੜੇ ਦਿਨਾਂ ਬਾਅਦ ਉਹਦੇ ਬੱਚਾ ਹੋਇਆ ਤਾਂ ਮੈਨੂੰ ਪੱਤਰਕਾਰ ਕਹਿੰਦੇ ਬਈ ਜੀ ਉਹਨਾਂ ਦੇ ਬੱਚਾ ਹੋਇਆ, ਤੁਹਾਡਾ ਕਿਆ ਕਹਿਣਾ? ਮੈਂ ਕਿਹਾ ਜੀ ਉਹਨਾਂ ਨੇ ਐਲਾਨ ਕੀਤਾ ਸੀ ਕਿ ਬੱਚਾ ਹੋਣਾ ਤੇ ਅੱਜ ਬੱਚਾ ਹੋਇਆ, ਮੈਂ ਉਹਨਾਂ ਨੂੰ ਵਧਾਈ ਦਿੰਦਾ। ਪਰ 2 ਸਾਲ 'ਚ ਪਹਿਲੇ ਹੀ ਐਲਾਨ ਹੈ ਜਿਹੜਾ ਉਹਨਾਂ ਦਾ ਪੂਰਾ ਹੋਇਆ, ਹੋਰ ਤਾਂ ਕੁਝ ਕੀਤਾ ਨਹੀਂ। ਤੁਸੀਂ ਤਾਂ ਮੈਨੂੰ ਦੱਸੋ, ਕਿਸੇ ਪੰਚਾਇਤ ਦੇ ਹੱਥ ਤੇ 5 ਰੁਪਏ ਨਹੀਂ ਰੱਖੇ, ਕਿਸੇ ਕਾਰਪੋਰੇਸ਼ਨ ਨੂੰ ਪੈਸੇ ਨਹੀਂ ਦਿੱਤੇ। ਔਰ ਬਾਹਰ ਕਿਸ ਤਰ੍ਹਾਂ ਕੂੜਾ ਪਿਆ ਜਲੰਧਰ ਦੇ ਵਿੱਚ। ਨਸ਼ਿਆਂ ਦੀ ਇੰਨੀ ਭਰਮਾਰ ਹੋ ਗਈ ਹੈ। ਇਹ ਕਹਿੰਦੇ ਸੀ ਅਸੀਂ ਇਨਕਲਾਬੀ ਹੈ, ਨਸ਼ਾ ਖਤਮ ਕਰ ਦਾਂਗੇ। ਇੱਥੇ ਜਲੰਧਰ ਦੇ ਵਿੱਚ ਸਭ ਤੋਂ ਬੜਾ ਇਸ਼ੂ ਹੀ ਨਸ਼ਿਆਂ ਦਾ ਹੈ। ਮਾਵਾਂ ਭੈਣਾਂ ਬੱਚੇ ਨੌਜਵਾਨ ਮੁੰਡੇ ਮੇਰੇ ਸਾਹਮਣੇ ਖੜੇ ਹੋ ਜਾਂਦੇ ਜੀ ਸਾਡਾ ਨਸ਼ਾ ਖਤਮ ਕਰੋ। ਇਸ ਤਰੀਕੇ ਦੇ ਨਾਲ ਇੱਥੇ ਇਹਨਾਂ ਦੇ ਆਪਣੇ ਲੀਡਰ
ਨਸ਼ਾ ਬਕਵਾ ਰਹੇ ਹੈ, ਜਿਹਦੇ ਕਰਕੇ ਇੱਥੇ ਅਰਾਜਕਤਾ ਫੈਲੀ ਹੋਈ ਹੈ। ਲੁੱਟਾਂ ਖੋਹਾਂ ਹੋ ਰਹੀਆਂ ਇੱਥੇ, ਦੜਾ ਸੱਟਾ ਚੱਲਦਾ ਇੱਥੇ, ਲਾਟਰੀ ਦਾ ਸਿਸਟਮ ਚੱਲਦਾ। ਜਿੰਨੀਆਂ ਕੁਰੀਤੀਆਂ ਸਮਾਜ ਦੇ ਵਿੱਚ ਹੋ ਸਕਦੀਆਂ ਉਸ ਤੋਂ ਵੀ ਜ਼ਿਆਦਾ ਇੱਥੇ ਜਲੰਧਰ ਦੇ ਵਿੱਚ ਇਹਨਾਂ ਦੇ ਆਪਣੇ ਲੀਡਰਾਂ ਵੱਲੋਂ ਫੈਲਾਈਆਂ ਜਾ ਰਹੀਆਂ, ਜਿਹਦੇ ਨਾਲ ਲੋਕ ਬੜੇ ਤੰਗ ਹੈ। ਤੇ ਇਸ ਕਰਕੇ ਕਿ ਤੁਸੀਂ ਕਹਿੰਦੇ ਹੋ ਕਿ ਆਮ ਆਦਮੀ ਨੇ ਕੀ ਕੀਤਾ, ਇਹਨਾਂ ਨੇ 2 ਸਾਲ ਦੇ ਵਿੱਚ ਨੁਕਸਾਨ ਕੀਤਾ ਪੰਜਾਬ ਦਾ। 80,000 ਕਰੋੜ ਕਰਜ਼ਾ ਲੈ ਲਿਆ, 1 ਰੁਪਈਆ ਥੱਲੇ ਕਿਤੇ ਲੱਗਿਆ ਵਾ ਨਹੀਂ ਲੱਗਦਾ। ਇਸ ਕਰਕੇ ਇਹਨਾਂ ਨੇ ਸਾਡੇ ਪੈਸੇ ਜਹਾਜ਼ਾਂ ਦੇ ਧੂਏ 'ਚ ਰੋਲਤੇ। ਇਹਨਾਂ ਨੇ ਆਮ ਆਦਮੀ ਪਾਰਟੀ ਦੀ ਮਸ਼ਹੂਰੀਆਂ ਕਰਨ ਵਾਸਤੇ ਸਾਡਾ ਪੈਸਾ ਖਤਮ ਕਰਤਾ। ਇਹ ਲੋਕ ਕਿਸੇ ਤਰ੍ਹਾਂ ਵੀ ਪੰਜਾਬ ਦੇ ਪ੍ਰਸ਼ਾਸਕ ਰਾਜੇ ਜਾਂ ਮੁੱਖ ਮੰਤਰੀ ਰਹਿਣ ਦੇ ਕਾਬਿਲ ਨਹੀਂ ਹੈ। ਜਿਹੜੇ ਕਹਿੰਦੇ ਸੀ ਖੜਾਂਗੇ ਨਾ ਤੇਰੇ ਛੱਡ ਕੇ ਮੈਦਾਨ ਭੱਜ ਗਏ, ਤੁਸੀਂ ਵੀ ਪਿਛਲੀ ਇੰਟਰਵਿਊ ਦੇ ਵਿੱਚ ਇੱਕ ਜ਼ਿਕਰ ਕੀਤਾ, ਉਹ ਕਿਹੜੇ ਬੰਦੇ ਸੀ ਜਿਹੜੇ ਮੈਦਾਨ ਛੱਡ ਕੇ ਭੱਜ ਗਏ? ਨਹੀਂ, ਉਹ ਤਾਂ ਕਿਸੇ ਨੇ ਇਹਦੇ ਬਾਰੇ ਪੁੱਛਿਆ ਸੀ, ਚੌਧਰੀ ਬਾਰੇ ਜਾਂ ਸਾਡੇ ਅਸਲ ਦੇ ਵਿੱਚ 2-3 ਲੀਡਰ ਜ਼ਰੂਰ ਗਏ ਹੈ, ਵਰਕਰ ਕੋਈ ਨਹੀਂ ਖੜਾ, ਲੋਕ ਉੱਥੇ ਖੜੇ ਹੈ। ਕਹਿੰਦਾ ਉਹ ਮੌਸਮ ਵਾਂਗੂ ਬਦਲ ਗਏ, ਅਸੀਂ ਰੁੱਖਾਂ ਵਾਂਗੂ ਖੜੇ ਰਹੇ। ਲੋਕ ਉਸੇ ਤਰ੍ਹਾਂ ਖੜੇ ਹੈ ਰੁੱਖਾਂ ਵਾਂਗੂ, ਲੋਕ ਪਾਰਟੀ ਦੀ ਮਦਦ ਕਰ ਰਹੇ ਹੈ। ਕਿਸੇ ਲੋਕਾਂ ਨੇ ਸਾਬਤ ਕਰਤਾ ਕਿ ਅਸੀਂ ਤੁਹਾਨੂੰ ਲੀਡਰ ਬਣਾਉਂਦੇ ਹੋ, ਤੁਸੀਂ ਸਾਨੂੰ ਵੋਟਰ ਨਹੀਂ ਬਣਾਉਂਦੇ। ਤੇ ਲੋਕ ਨੇ ਇਹ ਵੀ ਸਾਬਤ ਕਰਤਾ ਕਿ ਜੇ ਤੁਸੀਂ ਬਦਲੋਗੇ ਤਾਂ ਅਸੀਂ ਨਹੀਂ ਬਦਲਦੇ, ਅਸੀਂ ਆਪਣੀ ਪਾਰਟੀ ਔਰ ਸਮਾਜ ਔਰ ਲੋਕਾਂ ਦੀ ਬਿਹਤਰੀ ਵਾਸਤੇ ਖੜੇ ਆ। ਜਿਵੇਂ ਪੰਜਾਬ ਦੇ ਮੌਸਮ ਬਦਲ ਰਹੇ ਨੇ, ਉਵੇਂ ਜ਼ਿਕਰੀ ਸਿਆਸਤਦਾਨ ਵੀ ਬਦਲ ਰਹੇ ਨੇ। ਤੁਹਾਡੇ ਅਜ਼ੀਜ਼ ਰਹੇ ਦਲਵੀਰ ਸਿੰਘ ਗੋਲਡੀ, ਉਹ ਵੀ ਆਮ ਆਦਮੀ ਪਾਰਟੀ 'ਚ ਚਲੇ ਗਏ। ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਦੇ ਵੱਲੋਂ ਕੱਲ੍ਹ ਇੱਕ ਕੰਪੇਨ ਕਰੀ ਜਾ ਰਹੀ ਸੀ, ਕਹਿ ਰਹੇ ਸੀ ਕਿ ਦੂਜੀਆਂ ਪਾਰਟੀਆਂ ਨੂੰ ਲੀਡਰ ਹੀ ਨਹੀਂ ਮਿਲ ਰਹੇ, ਉਹ ਸਾਡੇ ਤੋਂ ਮੰਗ ਰਹੇ ਨੇ ਲੀਡਰ। ਭਗਵੰਤ ਮਾਨ ਕਹਿ ਰਿਹਾ ਸੀ ਇਹ ਕਹਿੰਦੇ ਛੱਜ ਤਾਂ ਬੋਲੇ, ਛਾਨਣੀ ਵੀ ਬੋਲੇ। ਤੁਸੀਂ ਦੱਸੋ, ਇੱਥੇ ਬਾਈ ਇਲੈਕਸ਼ਨ ਆਈ, ਇਹਨਾਂ ਨੂੰ ਬੰਦਾ ਨਹੀਂ ਮਿਲਿਆ, ਇਹਨਾਂ ਨੇ ਕਾਂਗਰਸ 'ਚੋਂ ਰਿੰਕੂ ਲਿਆ। ਉਸ ਤੋਂ ਬਾਅਦ ਹੁਣ ਫੇਰ ਰਿੰਕੂ ਇਹਨਾਂ ਨੂੰ ਛੱਡ ਕੇ ਚਲੇ ਗਿਆ, ਫੇਰ ਬੰਦਾ ਨਹੀਂ ਮਿਲਿਆ, ਇਹਨਾਂ ਨੇ ਅਕਾਲੀਆਂ 'ਚੋਂ ਟੀਨੂ ਲਿਆ। ਆ ਹੁਸ਼ਿਆਰਪੁਰ ਦੇ ਵਿੱਚ ਇਹ ਚੱਬੇਵਾਲ ਨੂੰ ਕਾਂਗਰਸ 'ਚੋਂ ਲਿਆ ਕੇ ਖੜਾ ਕੀਤਾ ਹੈ। ਫਤਿਹਗੜ੍ਹ ਸਾਹਿਬ ਦੇ ਵਿੱਚ ਕਾਂਗਰਸ 'ਚੋਂ ਜੀਪੀ ਨੂੰ ਜਾ ਕੇ ਖੜਾ ਕੀਤਾ ਹੈ। ਮੈਂ ਪੁੱਛਣਾ ਚਾਹੁੰਦਾ ਹਾਂ ਕਿ ਬੰਦੇ ਤਾਂ ਤੁਹਾਨੂੰ ਨਹੀਂ ਮਿਲ ਰਹੇ, ਪਰ ਮੈਂ ਇਹ ਵੀ ਪੁੱਛਣਾ ਚਾਹੁੰਦਾ ਕਿ ਜਿਹੜੇ ਇਨਕਲਾਬ ਦੇ ਨਾਅਰੇ ਥੱਲੇ ਨੌਜਵਾਨ ਆਏ ਸੀ ਤੁਹਾਡੇ ਕੋਲ, ਜਿਨ੍ਹਾਂ ਨੇ ਆਪਣੇ ਘਰ ਦਾ ਦਾਅ 'ਤੇ ਲਾਤੇ, ਜਿਨ੍ਹਾਂ ਨੇ ਆਪਣੀ ਸਾਰਾ ਕੁਝ ਦਾਅ 'ਤੇ ਲਾ ਕੇ ਪਾਰਟੀ ਨੂੰ ਇਹ ਸਮਝ ਕੇ ਤਗੜਾ ਕੀਤਾ ਕਿ ਤੁਸੀਂ ਇਨਕਲਾਬੀ ਹੋ, ਉਹਨਾਂ ਨੂੰ ਕਿਉਂ ਨਹੀਂ ਟਿਕਟ? ਕਿਉਂ ਨੌਜਵਾਨਾਂ ਨੂੰ ਤੁਸੀਂ ਬਰਗਲਾ ਕੇ ਪਿੱਛੇ ਤਾਂ ਲਾਇਆ, ਲੇਕਿਨ ਟਿਕਟਾਂ ਨਹੀਂ? ਟਿਕਟਾਂ ਤੁਸੀਂ ਫੇਰ ਬਾਹਰ ਤੋਂ ਲਿਆ ਕੇ ਦਿੰਦੇ ਹੋ। ਤੁਸੀਂ ਪਹਿਲਾਂ ਕਹਿੰਦੇ ਸੀ ਅਸੀਂ ਤਾਂ ਫੜੀ ਵਾਲੇ ਨੂੰ ਵੀ ਐਮਐਲਏ ਮੰਤਰੀ ਬਣਾ ਦਿੰਦੇ, ਹੁਣ ਕਿਉਂ ਨਹੀਂ ਦਿੱਤੀ ਉਹਨਾਂ ਨੂੰ ਟਿਕਟਾਂ ਜਿਹੜੇ ਤੁਹਾਡੇ ਪਿੱਛੇ ਲੱਗੇ ਹੋਏ ਸੀ? ਇਹਨਾਂ ਦੀਆਂ ਇਹ ਕਹਿੰਦੇ ਸੀ ਅਸੀਂ ਕਿਸੇ ਨਾਲ ਅਲਾਇੰਸ ਨਹੀਂ ਕਰਦੇ, ਹੁਣ ਕਾਂਗਰਸ ਨਾਲ ਵੀ ਕੀਤਾ ਹੋਇਆ, ਇਹ ਇੰਡੀਆ ਅਲਾਇੰਸ ਵਿੱਚ ਵੀ ਹੈਗੇ। ਇਹ ਕਹਿੰਦੇ ਸੀ ਅਸੀਂ ਬਾਹਰੋਂ ਬੰਦਾ ਨਹੀਂ ਲਿਆਉਂਦੇ, ਇਹ ਕਹਿੰਦੇ ਸੀ ਅਸੀਂ VIP ਕਲਚਰ ਖਤਮ ਕਰ ਦਾਂਗੇ, ਇਹ ਕਹਿੰਦੇ ਜੀ ਅਸੀਂ ਕਰਪਸ਼ਨ ਨਹੀਂ ਕਰਾਂਗੇ। ਇੱਥੇ ਦੁਨੀਆ ਭਰ ਦੀ ਕਰਪਸ਼ਨ ਹੋ ਰਹੀ, ਦੁਨੀਆ ਭਰ ਦੇ ਨਸ਼ੇ ਵਿਕ ਰਹੇ। ਕਿਹੜੀ ਆਈਡੀਓਲੋਜੀ ਪਰ ਭਗਵੰਤ ਮਾਨ ਖੜਾ ਹੈ? ਕਰ ਕਿਆ ਰਿਹਾ ਹੈ? ਮੈਂ ਪਹਿਲਾਂ ਕਿਹਾ ਸੀ ਸ਼ਰਾਬੀ ਨੂੰ ਤਾਂ ਕੋਈ ਨਿਆਣਾ ਨਹੀਂ ਫੜਾਉਂਦਾ, ਆਪਾਂ ਪੰਜਾਬ ਸਾਂਭੀ ਜਾਂਦੇ ਹਾਂ। ਤੇ ਅੱਜ ਪੰਜਾਬ ਦਾ ਇੰਨਾ ਬੜਾ ਨੁਕਸਾਨ ਹੋ ਗਿਆ, ਪਿਛਲੇ 2 ਸਾਲ ਕਾਲੇ ਅੱਖਰਾਂ 'ਚ ਲਿਖਣ ਵਾਲੇ ਸਾਲ ਬਣ ਗਏ ਆ। ਤੇ ਜੇ ਇਹ ਹੋਰ ਥੋੜ੍ਹੀ ਦੇਰ ਰਹਿ ਗਏ ਤਾਂ ਇਹ ਪੰਜਾਬ ਨੂੰ ਬਿਲਕੁਲ ਮਲੀਆ ਮੇਟ ਕਰ ਦੇਣਗੇ। ਮੈਂ ਇਹ ਦੱਸ ਰਿਹਾ ਤੁਹਾਨੂੰ ਕਿ ਆਹ 4 ਤਰੀਕ ਲੰਘਣੀ ਹੈ, 2 ਮਹੀਨੇ ਦੇ ਵਿੱਚ ਇਹ ਜਿਹੜੀ ਸਰਕਾਰ ਹੈ ਚਲਦੀ ਹੋ ਜਾਣੀ ਹੈ, ਗਿਰ ਜਾਣੀ ਹੈ। ਪੰਜਾਬ ਦੇ ਪੁੱਤਾਂ ਦੇ ਉੱਪਰ NSA ਲੱਗ ਗਈ, ਪੰਜਾਬ ਦੇ ਪੁੱਤਾਂ ਨੂੰ ਡਿਬਰੂਗੜ੍ਹ ਦੇ ਵਿੱਚ ਭੇਜ ਦਿੱਤਾ ਗਿਆ, ਜੇਲ੍ਹਾਂ ਭਰ ਦਿੱਤੀਆਂ ਗਈਆਂ ਲਗਾਤਾਰ। ਮਾਹੌਲ ਫੇਰ ਉਹੀ 84 ਤੋਂ ਲੈ ਕੇ 95 ਤੱਕ ਦਾ ਜੋ ਦੌਰ ਪੰਜਾਬ ਨੇ ਦੇਖਿਆ, ਉਹ ਸਾਹਮਣੇ ਹੂ ਖੜਾ ਕਰ ਦਿੱਤਾ। ਇਹ ਉਸ ਮਾਹੌਲ ਦੇ ਵਿੱਚੋਂ ਕਿਵੇਂ ਗੁਜ਼ਰੇ? ਪੰਜਾਬ ਦੇ ਲੋਕ ਸੱਚੀ ਮੁੱਚੀ ਇਹਨਾਂ ਨੂੰ ਸੱਚੇ ਸਮਝ ਕੇ ਗੱਲਾਂ ਵਿੱਚ ਆ ਗਏ। ਇਹਨਾਂ ਨੇ ਲੋਕਾਂ ਨੂੰ ਬੜਾ ਭਾਰੀ ਧੋਖਾ ਦਿੱਤਾ ਹੈ। ਕਿਸਾਨੀ ਨੂੰ ਇਹ ਕਹਿੰਦਾ ਜੀ ਮੈਂ ਕਿਸਾਨ ਦਾ ਪੁੱਤ ਹੈ, ਤੁਸੀਂ ਮੈਨੂੰ ਜਿਤਾਓ। ਜਿੰਨਾ ਕਿਸਾਨੀ ਦਾ ਨੁਕਸਾਨ ਭਗਵੰਤ ਮਾਨ ਨੇ ਕੀਤਾ ਕਦੇ ਕਿਸੇ ਨੇ ਨਹੀਂ ਕੀਤਾ। 12,000 ਮੁਆਵਜ਼ਾ ਹੁੰਦਾ ਸੀ, ਮੈਂ 2-3 ਮਹੀਨੇ ਮੁੱਖ ਮੰਤਰੀ ਰਿਹਾ, 17,000 ਕਰਕੇ 17,000 ਦਾ ਜਿੰਨਾ ਨਰਮਾ ਮਾਲ ਵਿੱਚ ਖਰਾਬ ਹੋਇਆ ਸੀ ਸਭ ਨੂੰ ਮੁਆਵਜ਼ਾ 17,000 ਪਲੱਸ 10% ਉਹਨਾਂ ਦੇ ਚੋਗਿਆਂ ਨੂੰ ਲੇਬਰ ਨੂੰ ਵੀ ਦਿੱਤਾ। ਤੇ ਇਸ ਬੰਦੇ ਨੇ ਕਿਹਾ ਸੀ ਮੈਂ ਮੁਰਗੀਆਂ ਦੇ ਵੀ ਦੇਵਾਂਗਾ, ਆਂਡਿਆਂ ਦੇ ਵੀ ਦੇਵਾਂਗਾ। 5 ਰੁਪਏ ਕਿਸੇ ਦੇ ਹੱਥ ਤੇ ਮੁਆਵਜ਼ਾ ਨਹੀਂ ਰੱਖਿਆ। ਮੁਆਵਜ਼ਾ 17,000 ਤੋਂ ਘਟਾ ਕੇ 6700 ਕਰਤਾ। ਕਿਸਾਨਾਂ ਦੀ ਉਹ ਕਟਾਈ ਕੀਤੀ ਹੈ ਇਹਨੇ।
ਹਰਿਆਣੇ ਚੋਂ ਆ ਕੇ ਇੱਧਰ ਗੋਲੀਆਂ ਚਲਾਈਆਂ, ਜੀ ਸਾਡੇ ਕਿਸਾਨ ਮਾਰਿਆ ਗਿਆ, ਸਾਡੇ ਉੱਥੇ ਨੌਜਵਾਨ ਔਰ ਕਿਸਾਨ ਫੱਟੜ ਹੋਏ, ਕਿਸੇ ਤੇ ਇਹਨੇ ਕੋਈ ਕਾਰਵਾਈ ਨਹੀਂ ਕੀਤੀ। ਜੀ ਸਿੱਖੀ ਦੇ ਖਿਲਾਫ ਇਹ ਕਹਿੰਦਾ ਸੀ ਮੈਂ ਸਿੱਖ ਹਾਂ। ਇਹਨੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਗ੍ਰੰਥੀ ਦੱਸਿਆ। ਇਹਨੇ ਐਸਜੀਪੀਸੀ ਦਾ ਐਕਟ ਅਮੈਂਡ ਕੀਤਾ, ਜਿਹੜਾ ਅੱਜ ਤੱਕ ਨਾ ਕਾਂਗਰਸ ਕਰ ਸਕੀ, ਨਾ ਬੀਜੇਪੀ ਕਰ ਸਕੀ, ਨਾ ਅੰਗਰੇਜ਼ ਕਰ ਸਕੇ। ਔਰ ਇਹ ਸੰਧੀ ਸੀ ਕਿ ਐਸਜੀਪੀਸੀ ਦਾ ਜਿਹੜਾ 1925 ਦਾ ਸਿੱਖ ਐਕਟ ਹੈ ਉਹਨੂੰ ਤੁਸੀਂ ਅਮੈਂਡ ਨਹੀਂ ਕਰ ਸਕਦੇ ਬਿਨਾਂ ਕੌਨਫੀਡੈਂਸ ਲਏ ਵੇ ਐਸਜੀਪੀਸੀ ਨੂੰ ਜਾਂ ਸਿੱਖ ਕੌਮ ਨੂੰ। ਇਸ ਨੇ ਲੋਕਾਂ ਦੇ ਨਾਲ ਗਰਦਾਰੀ ਕੀਤੀ, ਸਿੱਖਾਂ ਦੇ ਨਾਲ, ਸਿੱਖਾਂ ਦੇ ਕਾਨੂੰਨ ਨੂੰ ਇਹਨੇ ਅਮੈਂਡ ਕੀਤਾ। ਅਜਿਹੇ ਬੰਦੇ ਨੂੰ ਕਿਆ ਰਗੜ ਕੇ ਫੋੜੇ ਪਰ ਲਾਣਾ? ਕਿੱਧਰ ਦਾ ਇਹ ਸਿੱਖ ਹੈ, ਕਿੱਧਰ ਦਾ ਇਹ ਕਿਸਾਨ ਹੈ? ਇਹ ਦੁਸ਼ਮਣ ਹੈ ਇਹਨਾਂ ਜਮਾਤਾਂ ਦਾ। ਇਸ ਬੰਦੇ ਦਾ ਕਿਆ ਦੀਨ ਧਨ ਮੈਂ ਮੈਨੂੰ ਨਹੀਂ ਪਤਾ, ਲੇਕਿਨ ਇਹ ਸਿੱਖ ਨਹੀਂ ਹੈ, ਇਹ ਕਿਸਾਨ ਨਹੀਂ ਹੈ, ਇਹ ਪੰਜਾਬ ਵਿਰੋਧੀ ਬੰਦਾ ਹੈ। ਤੁਸੀਂ ਕਹਿ ਰਹੇ ਹੋ ਕਿ ਸਿੱਖ ਨਹੀਂ, ਕਿਸਾਨ ਨਹੀਂ, ਪਰ ਮੁੱਖ ਮੰਤਰੀ ਸਾਹਿਬ ਤਾਂ ਇਹ ਕਹਿੰਦੇ ਕਿ ਅਸੀਂ ਰਾਤ ਨੂੰ 2-2 ਵਜੇ ਤੱਕ ਮੀਟਿੰਗਾਂ ਕਰਵਾਉਂਦੇ ਰਹੇ ਹਾਂ ਕਿਸਾਨਾਂ ਦੀਆਂ। ਅੱਜ ਤੱਕ ਕਿਹੜਾ ਮੁੱਖ ਮੰਤਰੀ ਜਿਹੜਾ ਰਾਤ ਨੂੰ 2-2 ਵਜੇ ਤੱਕ ਉੱਠਦਾ ਰਿਹਾ? ਹਾਲਾਂਕਿ ਅਸੀਂ ਤੁਹਾਨੂੰ ਦੇਖਦੇ ਰਹੇ ਹਾਂ, ਤੁਸੀਂ ਚੱਲਦੇ ਫਿਰਦੇ ਰਹੇ ਹੋਗੇ। ਉਹ ਕਹਿੰਦਾ ਜੀ ਮੈਂ ਵਕੀਲ ਬਣਿਆ, ਇਹੀ ਕਹਿੰਦਾ ਕਿਸਾਨਾਂ ਦਾ। ਇਹੋ ਜਿਹੇ ਮਾੜੇ ਵਕੀਲ ਤੇ ਕਿਆ ਕਰਾਉਣਾ ਹੈ ਜਿਹੜਾ ਸਾਰੇ ਕੇਸ ਹਾਰ ਜਾਵੇ? ਉਹ ਇਹੋ ਜਿਹੇ ਵਕੀਲ ਨੂੰ ਕਰਨਾ ਚਾਹੀਦਾ ਹੈ। ਅਜਿਹੇ ਮੀਡੀਏਟਰ, ਇਹੋ ਜਿਹੇ ਲੀਡਰ ਤੋਂ ਕਿਆ ਕਰਾਉਣਾ ਜਿਹੜਾ ਆਪਣੇ ਬੰਦਿਆਂ ਪਰ ਤਾਂ ਚਲਵਾਵੇ ਗੋਲੀਆਂ, ਉਹਨਾਂ ਨੂੰ ਕਰੇ ਫੱਟੜ, ਉਹਨਾਂ ਪਰ ਅਥਰੂ ਗੈਸ ਚੱਲੇ ਤੇ ਦੂਜਿਆਂ ਤੇ ਕੋਈ ਕਾਰਵਾਈ ਨਾ ਬਾਈ ਨਾ ਕਰੇ। ਜਿਹੜਾ ਜਲੰਧਰ ਸੀਟ ਆ, ਇਸ ਨੂੰ ਕਾਫੀ ਹੌਟ ਸੀਟ ਮੰਨਿਆ ਗਿਆ। ਜਦੋਂ ਬਾਈ ਇਲੈਕਸ਼ਨ ਹੋਈ ਉਦੋਂ ਚੌਧਰੀ ਪਰਿਵਾਰ ਤੁਹਾਡੇ ਨਾਲ ਹਿੱਕ ਠੋਕ ਕੇ ਖੜਾ ਸੀ, ਚੌਧਰੀ ਪਰਿਵਾਰ ਨੂੰ ਟਿਕਟ ਦਿੱਤੀ ਗਈ। ਇਸ ਵਾਰ ਜਿਹੜਾ ਕਿ ਉਹ ਵੀ ਬਦਲ ਚੁੱਕੇ ਨੇ। ਇਹ ਚੌਧਰੀ ਪਰਿਵਾਰ ਦੇ ਨਾਲ ਮੈਂ ਖੜਾ ਸੀ ਹਿੱਕ ਠੋਕ ਕੇ ਜਦੋਂ ਉਹਨਾਂ ਨੂੰ ਟਿਕਟ ਮਿਲੀ। ਮੌਕੇ ਦੀ ਸਰਕਾਰ ਨੂੰ ਕਿਵੇਂ ਦੇਖਦੇ ਹੋ? ਜਿਹੜੇ ਵੱਡੇ ਵੱਡੇ ਵਾਅਦੇ ਗਰੰਟੀਆਂ ਦੇ ਕੇ ਸਰਕਾਰ ਆਈ, ਉਹ ਗਰੰਟੀਆਂ ਦੇ ਵਿੱਚੋਂ ਕਿੰਨੀਆਂ ਗਰੰਟੀਆਂ ਪੂਰੀਆਂ ਹੋਈਆਂ? ਕਿਉਂਕਿ ਤੁਸੀਂ ਇੱਕ ਚੋਣ ਕੰਪੇਨ ਕਰ ਰਹੇ ਹੋ, ਲੋਕਾਂ ਦੇ ਵਿੱਚ ਵਿਚਰਦੇ ਹੋ। 26 ਜਨਵਰੀ ਦਾ ਤੇ 15 ਅਗਸਤ ਦਾ ਇੱਕ ਐਸਾ ਦਿਨ ਹੁੰਦਾ ਸੰਵਿਧਾਨ ਦਾ ਜਦੋਂ ਮੁੱਖ ਮੰਤਰੀ ਸਟੇਜ ਤੇ ਖੜ ਕੇ ਆਪਣੀਆਂ ਸਰਕਾਰ ਦੀਆਂ ਉਪਲਬਧੀਆਂ ਗਿਣਾਉਂਦਾ ਹੈ। ਪਰ ਮੁੱਖ ਮੰਤਰੀ ਕੋਲ ਕੋਈ ਸਰਕਾਰ ਦੀ ਉਪਲਬਧੀ ਗਿਣਾਉਣ ਨੂੰ ਹੈ ਹੀ ਨਹੀਂ ਸੀ, ਉਹ ਆਪਣੀ ਉਪਲਬਧੀ ਗਿਣਾਉਣ ਲੱਗ ਗਿਆ। ਕਹਿੰਦਾ ਜੀ ਮੇਰੇ ਖੁਸ਼ੀ ਆਉਣ ਵਾਲੀ ਹੈ। ਉਹ ਯਾਰ ਤੂੰ ਸਰਕਾਰ ਦੀ ਗੱਲ ਕਰ। ਥੋੜੇ ਦਿਨਾਂ ਬਾਅਦ ਉਹਦੇ ਬੱਚਾ ਹੋਇਆ ਤਾਂ ਮੈਨੂੰ ਪੱਤਰਕਾਰ ਕਹਿੰਦੇ ਬਈ ਜੀ ਉਹਨਾਂ ਦੇ ਬੱਚਾ ਹੋਇਆ, ਤੁਹਾਡਾ ਕਿਆ ਕਹਿਣਾ? ਮੈਂ ਕਿਹਾ ਜੀ ਉਹਨਾਂ ਨੇ ਐਲਾਨ ਕੀਤਾ ਸੀ ਕਿ ਬੱਚਾ ਹੋਣਾ ਹੈ ਤੇ ਅੱਜ ਬੱਚਾ ਹੋਇਆ, ਮੈਂ ਉਹਨਾਂ ਨੂੰ ਵਧਾਈ ਦੇਣਾ। ਪਰ 2 ਸਾਲ ਤੋਂ ਪਹਿਲੇ ਹੀ ਐਲਾਨ ਹੈ ਜਿਹੜਾ ਉਹਨਾਂ ਦਾ ਪੂਰਾ ਹੋਇਆ, ਹੋਰ ਤਾਂ ਕੁਝ ਕੀਤਾ ਨਹੀਂ। ਕਿ ਤੁਸੀਂ ਕਹਿੰਦੇ ਹੋ ਕਿ ਆਮ ਆਦਮੀ ਨੇ ਕੀ ਕੀਤਾ? ਇਹਨਾਂ ਨੇ 2 ਸਾਲ ਦੇ ਵਿੱਚ ਨੁਕਸਾਨ ਕੀਤਾ ਪੰਜਾਬ ਦਾ। 80,000 ਕਰੋੜ ਕਰਜ਼ਾ ਲੈ ਲਿਆ, 1 ਰੁਪਈਆ ਥੱਲੇ ਕਿਤੇ ਲੱਗਿਆ ਵਾ ਨਹੀਂ ਲੱਗਦਾ। ਇਸ ਕਰਕੇ ਇਹਨਾਂ ਨੇ ਸਾਡੇ ਪੈਸੇ ਜਹਾਜ਼ਾਂ ਦੇ ਧੂਏ 'ਚ ਰੋਲਤੇ। ਇਹਨਾਂ ਨੇ ਆਮ ਆਦਮੀ ਪਾਰਟੀ ਦੀ ਮਸ਼ਹੂਰੀਆਂ ਕਰਨ ਵਾਸਤੇ ਸਾਡਾ ਪੈਸਾ ਖਤਮ ਕਰਤਾ। ਇਹ ਲੋਕ ਕਿਸੇ ਤਰ੍ਹਾਂ ਵੀ ਪੰਜਾਬ ਦੇ ਪ੍ਰਸ਼ਾਸਕ ਰਾਜੇ ਜਾਂ ਮੁੱਖ ਮੰਤਰੀ ਰਹਿਣ ਦੇ ਕਾਬਿਲ ਨਹੀਂ ਹੈ। ਜਿਹੜੀ ਕਹਿੰਦੇ ਸੀ ਖੜਾਂਗੇ ਨਾ ਤੇਰੇ ਛੱਡ ਕੇ ਮੈਦਾਨ ਭੱਜ ਗਏ, ਤੁਸੀਂ ਵੀ ਪਿਛਲੀ ਇੰਟਰਵਿਊ ਦੇ ਵਿੱਚ ਇੱਕ ਜ਼ਿਕਰ ਕੀਤਾ। ਉਹ ਕਿਹੜੇ ਬੰਦੇ ਸੀ ਜਿਹੜੇ ਮੈਦਾਨ ਛੱਡ ਕੇ ਭੱਜ ਗਏ? ਮੌਸਮ ਵਾਂਗੂ ਬਦਲ ਗਏ, ਅਸੀਂ ਰੁੱਖਾਂ ਵਾਂਗੂ ਖੜੇ ਰਹੇ। ਲੋਕ ਉਸੇ ਤਰ੍ਹਾਂ ਖੜੇ ਆ ਰੁੱਖਾਂ ਵਾਂਗੂ, ਲੋਕ ਪਾਰਟੀ ਦੀ ਮਦਦ ਕਰ ਰਹੇ ਆ। ਜਿਵੇਂ ਪੰਜਾਬ ਦੇ ਮੌਸਮ ਬਦਲ ਰਹੇ ਨੇ, ਉਵੇਂ ਜ਼ਿਕਰੀ ਸਿਆਸਤਦਾਨ ਵੀ ਬਦਲ ਰਹੇ ਨੇ। ਤੁਹਾਡੇ ਅਜ਼ੀਜ਼ ਰਹੇ ਦਲਵੀਰ ਸਿੰਘ ਗੋਲਡੀ, ਉਹ ਵੀ ਆਮ ਆਦਮੀ ਪਾਰਟੀ ਚਲੇ ਗਏ। ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਦੇ ਵੱਲੋਂ ਕੱਲ ਇੱਕ ਕੰਪੇਨ ਕਰੀ ਜਾ ਰਹੀ ਸੀ, ਕਹਿ ਰਹੇ ਸੀ ਕਿ ਦੂਜੀਆਂ ਪਾਰਟੀਆਂ ਨੂੰ ਲੀਡਰ ਹੀ ਨਹੀਂ ਮਿਲ ਰਹੇ, ਉਹ ਸਾਡੇ ਤੋਂ ਮੰਗ ਰਹੇ ਨੇ ਲੀਡਰ। ਕਹਿੰਦੇ ਛੱਜ ਤਾਂ ਬੋਲੇ, ਛਾਨਣੇ ਵੀ ਬੋਲੇ। ਤੁਸੀਂ ਦੱਸੋ, ਇੱਥੇ ਬਾਈ ਇਲੈਕਸ਼ਨ ਆਈ, ਇਹਨਾਂ ਨੂੰ ਬੰਦਾ ਨਹੀਂ ਮਿਲਿਆ, ਇਹਨਾਂ ਨੇ ਕਾਂਗਰਸ ਚੋਂ ਰਿੰਕੂ ਲਿਆ। ਉਸ ਤੋਂ ਬਾਅਦ ਹੁਣ ਫੇਰ ਰਿੰਕੂ ਇਹਨਾਂ ਨੂੰ ਛੱਡ ਕੇ ਚਲੇ ਗਿਆ, ਫੇਰ ਬੰਦਾ ਨਹੀਂ ਮਿਲਿਆ, ਇਹਨਾਂ ਨੇ ਅਕਾਲੀਆਂ ਚੋਂ ਰਿੰਕੂ ਲਿਆ। ਮੈਂ ਪਹਿਲਾਂ ਕਿਹਾ ਸੀ ਸ਼ਰਾਬੀ ਨੂੰ ਤਾਂ ਕੋਈ ਨਿਆਣਾ ਨਹੀਂ ਫੜਾਉਂਦਾ, ਆਪਾਂ ਪੰਜਾਬ ਸਾਂਭੀ ਜਾਂਦੇ ਆ। ਤੇ ਅੱਜ ਪੰਜਾਬ ਦਾ ਇੰਨਾ ਬੜਾ ਨੁਕਸਾਨ ਹੋ ਗਿਆ। ਪਿਛਲੇ 2 ਸਾਲ ਕਾਲੇ ਅੱਖਰਾਂ 'ਚ ਲਿਖਣ ਵਾਲੇ ਸਾਲ ਬਣ ਗਏ ਆ। ਤੇ ਜੇ ਇਹ ਹੋਰ ਥੋੜੀ ਦੇਰ ਰਹਿ ਗਏ ਤਾਂ ਇਹ ਪੰਜਾਬ ਨੂੰ ਬਿਲਕੁਲ ਮਲੀਆ ਮੀਟ ਕਰ ਦੇਣਗੇ। ਇਹਨਾਂ ਨੇ ਲੋਕਾਂ ਨੂੰ ਬੜਾ ਭਾਰੀ ਧੋਖਾ ਦਿੱਤਾ ਹੈ। ਕਿਸਾਨੀ ਨੂੰ ਇਹ ਕਹਿੰਦਾ ਜੀ ਮੈਂ ਕਿਸਾਨ ਦਾ ਪੁੱਤ, ਤੁਸੀਂ ਮੈਨੂੰ ਜਿਤਾਓ। ਜਿੰਨਾ ਕਿਸਾਨੀ ਦਾ ਨੁਕਸਾਨ ਭਗਵੰਤ ਮਾਨ ਨੇ ਕੀਤਾ ਕਦੇ ਕਿਸੇ ਨੇ ਨਹੀਂ ਕੀਤਾ। ਤੇ ਇਸ ਬੰਦੇ ਨੇ ਕਿਹਾ ਸੀ ਮੈਂ ਮੁਰਗੀਆਂ ਦੇ ਵੀ ਦੇਵਾਂਗਾ, ਆਂਡਿਆਂ ਦੇ ਵੀ ਦੇਵਾਂਗਾ।
5 ਰੁਪਏ ਕਿਸੇ ਦੇ ਹੱਥ ਦੇ ਮੁਆਵਜ਼ਾ ਨਹੀਂ ਰੱਖਿਆ। ਮੁਆਵਜ਼ਾ 17,000 ਤੋਂ ਘਟਾ ਕੇ 6700 ਕਰਤਾ। ਸਿੱਖੀ ਦੇ ਖਿਲਾਫ ਇਹ ਕਹਿੰਦਾ ਸੀ ਮੈਂ ਸਿੱਖ ਹੈ। ਇਹਨੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਗ੍ਰੰਥੀ ਦੱਸਿਆ। ਸਿੱਖਾਂ ਦੇ ਕਾਨੂੰਨ ਨੂੰ ਇਹਨੇ ਅਮੈਂਡ ਕੀਤਾ। ਅਜਿਹੇ ਬੰਦੇ ਨੂੰ ਕਿਆ ਰਗੜ ਕੇ ਫੋੜੇ ਪਰ ਲਾਣਾ, ਕਿੱਧਰ ਦਾ ਇਹ ਸਿੱਖ ਹੈ? ਸਿਰ ਤੇ ਤਾਜ ਵੇਖਣ ਨੂੰ ਜਵਾਨਾ ਰੁਕ ਗਿਆ ਏ, ਫਿਰ ਉਹੀ ਪਰਵਾਜ਼ ਵੇਖਣ ਨੂੰ। ਤਾਂ ਵਾਕਈ ਜਿਹੜਾ ਕਿ ਜਵਾਨਾ ਇੱਕ ਸਮੇਂ ਦੇ ਲਈ ਰੁਕ ਗਿਆ ਸੀ ਕਿ ਸਰਦਾਰ ਚਰਨਜੀਤ ਸਿੰਘ ਚੰਨੀ ਜਿਹੜੇ ਕਿ ਸਾਬਕਾ ਮੁੱਖ ਮੰਤਰੀ ਨੇ, ਫਿਰ ਕਦੋਂ ਲੋਕਾਂ ਦੇ ਵਿੱਚ ਵਿਚਰਨਗੇ, ਕਦੋਂ ਜਿਹੜਾ ਕਿ ਸਾਡੇ ਮੁੱਦਿਆਂ ਦੀ ਗੱਲ ਕਰਨਗੇ। ਤਾਂ ਸਾਡੇ ਨਾਲ ਅੱਜ ਸਾਬਕਾ CM ਮੌਜੂਦ ਨੇ। ਚੰਨੀ ਸਾਹਿਬ ਬਹੁਤ ਸਵਾਗਤ ਆ। ਵਾਹਿਗੁਰੂ ਜੀ ਕਾ ਖਾਲਸਾ। ਧੰਨਵਾਦ। ਜਿਵੇਂ ਮੈਂ ਸ਼ੁਰੂਆਤ ਦੇ ਵਿੱਚ ਕਿਹਾ ਕਿ ਕਲੇਜੇ ਤੀਰ ਵੇਖਣ ਨੂੰ, ਸਿਰ ਤੇ ਤਾਜ ਵੇਖਣ ਨੂੰ ਜਵਾਨਾ ਰੁਕ ਗਿਆ ਏ, ਫਿਰ ਉਹੀ ਪਰਵਾਜ਼ ਵੇਖਣ ਨੂੰ। ਵਾਕਈ ਜਵਾਨਾ ਰੁਕ ਗਿਆ ਸੀ ਇੱਕ ਸਮੇਂ ਦੇ ਲਈ। ਪਰਮਾਤਮਾ ਦੀ ਮੌਜ ਹੁੰਦੀ ਹੈ, ਉਹ ਜਿੱਥੇ ਰੱਖਦਾ ਉੱਥੇ ਬੰਦੇ ਨੂੰ ਰਹਿਣਾ ਚਾਹੀਦਾ। ਤਾਂ ਇੱਕ ਵਾਰ ਜ਼ਰੂਰ ਹਾਰ ਦੇ ਕਾਰਨ ਔਰ ਕੰਮ ਨਹੀਂ ਸੀ ਲੋਕਾਂ ਵਾਸਤੇ, ਲੇਕਿਨ ਮੈਂ ਫਿਰ ਵੀ ਲੋਕਾਂ 'ਚ ਵਿਚਰਦਾ ਰਿਹਾ ਅਤੇ ਅੱਜ ਫਿਰ ਮੌਕਾ ਲੋਕ ਔਰ ਪਰਮਾਤਮਾ ਵੱਲੋਂ ਦਿੱਤਾ ਜਾ ਰਿਹਾ ਅਤੇ ਇਲੈਕਸ਼ਨ ਦਾ ਟਿਕਟ ਮਿਲਿਆ। ਜਲੰਧਰ ਵਿੱਚ ਆਇਆ, ਵੱਡਾ ਉਤਸ਼ਾਹ ਜਿਹੜਾ ਹੈ ਲੋਕਾਂ ਦਾ ਦੇਖਣ ਨੂੰ ਮਿਲ ਰਿਹਾ ਇੱਥੇ, ਅਤੇ ਲੋਕ ਆਪ ਉਮੜ ਕੇ ਮੀਟਿੰਗਾਂ ਕਰਾ ਰਹੇ। ਮੇਰੀ ਇਲੈਕਸ਼ਨ ਲੋਕ ਹੀ ਚਲਾ ਰਹੇ, ਮੈਂ ਨਹੀਂ ਚਲਾ ਰਿਹਾ, ਅਤੇ ਵੱਡੇ ਪੱਧਰ 'ਤੇ ਮੈਨੂੰ ਰੁਝਾਨ ਦਿਖ ਰਿਹਾ। ਚੰਨੀ ਸਾਹਿਬ, ਜਿਹੜਾ ਜਲੰਧਰ ਸੀਟ ਆ, ਇਸ ਨੂੰ ਕਾਫੀ ਹੌਟ ਸੀਟ ਮੰਨਿਆ ਗਿਆ। ਜਦੋਂ ਬਾਈ ਇਲੈਕਸ਼ਨ ਹੋਈ ਉਦੋਂ ਚੌਧਰੀ ਪਰਿਵਾਰ ਤੁਹਾਡੇ ਨਾਲ ਹਿੱਕ ਠੋਕ ਕੇ ਖੜਾ ਸੀ। ਚੌਧਰੀ ਪਰਿਵਾਰ ਨੂੰ ਟਿਕਟ ਦਿੱਤੀ ਗਈ। ਇਸ ਵਾਰ ਜਿਹੜਾ ਕਿ ਉਹ ਵੀ ਬਦਲ ਚੁੱਕੇ ਨੇ। ਇਹ ਚੌਧਰੀ ਪਰਿਵਾਰ ਦੇ ਨਾਲ ਮੈਂ ਖੜਾ ਸੀ ਇੱਕ ਠੋਕ ਕੇ। ਜਦੋਂ ਉਹਨਾਂ ਨੂੰ ਟਿਕਟ ਮਿਲੀ ਤਾਂ ਉਹਨਾਂ ਨੇ ਮੈਨੂੰ ਕਿਹਾ ਸੀ ਕਿ ਅਸੀਂ ਤੁਹਾਡੇ ਘਰ ਆਉਣਾ ਹੈ ਤੁਹਾਨੂੰ ਕਹਿਣ ਵਾਸਤੇ। ਮੈਂ ਕਿਹਾ ਵੀ ਤੁਹਾਨੂੰ ਆਉਣ ਦੀ ਕੀ ਲੋੜ ਹੈ, ਤੁਹਾਨੂੰ ਪਾਰਟੀ ਨੇ ਟਿਕਟ ਦੇ ਦਿੱਤੀ, ਮੈਂ ਆ ਰਿਹਾ। ਅਤੇ ਮੈਂ ਇੱਥੇ ਆ ਕੇ ਉਹਨਾਂ ਦੀ ਪੂਰੀ ਮਦਦ ਕੀਤੀ। ਲੇਕਿਨ ਉਹ ਕਿਸੇ ਮੈਨੂੰ ਇਹ ਲੱਗਦਾ ਕਿ ਉਹ ਸਿਰਫ ਇੰਨਾ ਹੀ ਚਾਹੁੰਦੇ ਕਿ ਉਹਨਾਂ ਦੇ ਪਰਿਵਾਰ ਵਿੱਚ ਹੀ ਸਭ ਕੁਝ ਰਹੇ। ਉਹਨਾਂ ਦੇ ਪਰਿਵਾਰ 'ਚ ਇੱਕ MLA ਹੈਗਾ ਅਤੇ MP ਵੀ ਪਹਿਲਾਂ ਰਿਹਾ, ਅਤੇ ਹੁਣ ਮਾਤਾ ਜੀ ਬਜ਼ੁਰਗ ਵੀ ਹੋ ਗਏ ਹੈ। ਸੋ ਜ਼ਰੂਰੀ ਨਹੀਂ ਸੀ ਕਿ ਉਹਨਾਂ ਨੂੰ ਟਿਕਟ ਮਿਲਦਾ। ਉਹਨਾਂ ਨੂੰ ਇਹ ਰੀਕਨਸਾਈਲ ਕਰਨਾ ਚਾਹੀਦਾ ਸੀ ਅਤੇ ਅੱਗੇ ਵਧਣਾ ਚਾਹੀਦਾ ਸੀ। ਚੰਨੀ ਸਾਹਿਬ, ਮੌਕੇ ਦੀ ਸਰਕਾਰ ਨੂੰ ਕਿਵੇਂ ਦੇਖਦੇ ਹੋ? ਜਿਹੜੇ ਵੱਡੇ ਵਾਅਦੇ ਗਰੰਟੀਆਂ ਦੇ ਕੇ ਸਰਕਾਰ ਆਈ, ਉਹ ਗਰੰਟੀਆਂ ਦੇ ਵਿੱਚੋਂ ਕਿੰਨੀਆਂ ਗਰੰਟੀਆਂ ਪੂਰੀਆਂ ਹੋਈਆਂ? ਕਿਉਂਕਿ ਤੁਸੀਂ ਇੱਕ ਚੋਣ ਕੰਪੇਨ ਕਰ ਰਹੇ ਹੋ, ਲੋਕਾਂ ਦੇ ਵਿੱਚ ਵਿਚਰਦੇ ਹੋ। ਪਿਛਲੀ 26 ਜਨਵਰੀ ਨੂੰ ਮੈਂ ਦੇਖਿਆ ਸੀ ਕਿ 26 ਜਨਵਰੀ ਦਾ ਅਤੇ 15 ਅਗਸਤ ਦਾ ਇੱਕ ਐਸਾ ਦਿਨ ਹੁੰਦਾ ਸੰਵਿਧਾਨ ਦਾ, ਜਦੋਂ ਮੁੱਖ ਮੰਤਰੀ ਸਟੇਜ 'ਤੇ ਖੜ੍ਹ ਕੇ ਆਪਣੀਆਂ ਸਰਕਾਰ ਦੀਆਂ ਉਪਲਬਧੀਆਂ ਗਿਣਾਉਂਦਾ। ਪਰ ਮੁੱਖ ਮੰਤਰੀ ਕੋਲ ਕੋਈ ਸਰਕਾਰ ਦੀ ਉਪਲਬਧੀ ਗਿਣਾਉਣ ਨੂੰ ਹੈ ਹੀ ਨਹੀਂ ਸੀ। ਉਹ ਆਪਣੀ ਉਪਲਬਧੀ ਗਿਣਾਉਣ ਲੱਗ ਗਿਆ। ਕਹਿੰਦਾ ਜੀ ਮੇਰੇ ਖੁਸ਼ੀ ਆਉਣ ਵਾਲੀ ਹੈ। ਉਹ ਯਾਰ ਤੂੰ ਸਰਕਾਰ ਦੀ ਗੱਲ ਕਰ। ਥੋੜ੍ਹੇ ਦਿਨਾਂ ਬਾਅਦ ਉਹਦੇ ਬੱਚਾ ਹੋਇਆ ਤਾਂ ਮੈਨੂੰ ਪੱਤਰਕਾਰ ਕਹਿੰਦੇ ਬਈ ਜੀ ਉਹਨਾਂ ਦੇ ਬੱਚਾ ਹੋਇਆ, ਤੁਹਾਡਾ ਕਿਆ ਕਹਿਣਾ? ਮੈਂ ਕਿਹਾ ਜੀ ਉਹਨਾਂ ਨੇ ਐਲਾਨ ਕੀਤਾ ਸੀ ਕਿ ਬੱਚਾ ਹੋਣਾ ਅਤੇ ਅੱਜ ਬੱਚਾ ਹੋਇਆ। ਮੈਂ ਉਹਨਾਂ ਨੂੰ ਵਧਾਈ ਦਿੰਦਾ, ਪਰ 2 ਸਾਲ 'ਚ ਪਹਿਲੇ ਹੀ ਐਲਾਨ ਹੈ ਜਿਹੜਾ ਉਹਨਾਂ ਦਾ ਪੂਰਾ ਹੋਇਆ, ਹੋਰ ਤਾਂ ਕੁਝ ਕੀਤਾ ਨਹੀਂ। ਤੁਸੀਂ ਤਾਂ ਮੈਨੂੰ ਦੱਸੋ, ਕਿਸੇ ਪੰਚਾਇਤ ਦੇ ਹੱਥ ਤੇ 5 ਰੁਪਏ ਨਹੀਂ ਰੱਖੇ, ਕਿਸੇ ਕਾਰਪੋਰੇਸ਼ਨ ਨੂੰ ਪੈਸੇ ਨਹੀਂ ਦਿੱਤੇ, ਔਰ ਬਾਹਰ ਕਿਸ ਤਰ੍ਹਾਂ ਕੂੜਾ ਪਿਆ ਜਲੰਧਰ ਦੇ ਵਿੱਚ। ਨਸ਼ਿਆਂ ਦੀ ਇੰਨੀ ਭਰਮਾਰ ਹੋ ਗਈ ਹੈ। ਇਹ ਕਹਿੰਦੇ ਸੀ ਅਸੀਂ ਇਨਕਲਾਬੀ ਹੈ, ਨਸ਼ਾ ਖਤਮ ਕਰ ਦਾਂਗੇ। ਇੱਥੇ ਜਲੰਧਰ ਦੇ ਵਿੱਚ ਸਭ ਤੋਂ ਬੜਾ ਇਸ਼ੂ ਹੀ ਨਸ਼ਿਆਂ ਦਾ ਹੈ। ਮਾਵਾਂ, ਭੈਣਾਂ, ਬੱਚੇ, ਨੌਜਵਾਨ ਮੁੰਡੇ ਮੇਰੇ ਸਾਹਮਣੇ ਖੜੇ ਹੋ ਜਾਂਦੇ, ਜੀ ਸਾਡਾ ਨਸ਼ਾ ਖਤਮ ਕਰੋ। ਇਸ ਤਰੀਕੇ ਦੇ ਨਾਲ ਇੱਥੇ ਇਹਨਾਂ ਦੇ ਆਪਣੇ ਲੀਡਰ ਨਸ਼ਾ ਬਕਵਾ ਰਹੇ ਹੈ, ਜਿਹਦੇ ਕਰਕੇ ਇੱਥੇ ਅਰਾਜਕਤਾ ਫੈਲੀ ਹੋਈ ਹੈ। ਲੁੱਟਾਂ ਖੋਹਾਂ ਹੋ ਰਹੀਆਂ ਇੱਥੇ, ਦੜਾ ਸੱਟਾ ਚੱਲਦਾ ਇੱਥੇ, ਲਾਟਰੀ ਦਾ ਸਿਸਟਮ ਚੱਲਦਾ। ਜਿੰਨੀਆਂ ਕੁਰੀਤੀਆਂ ਸਮਾਜ ਦੇ ਵਿੱਚ ਹੋ ਸਕਦੀਆਂ ਉਸ ਤੋਂ ਵੀ ਜ਼ਿਆਦਾ ਇੱਥੇ ਜਲੰਧਰ ਦੇ ਵਿੱਚ ਇਹਨਾਂ ਦੇ ਆਪਣੇ ਲੀਡਰਾਂ ਵੱਲੋਂ ਫੈਲਾਈਆਂ ਜਾ ਰਹੀਆਂ, ਜਿਹਦੇ ਨਾਲ ਲੋਕ ਬੜੇ ਤੰਗ ਹੈ। ਅਤੇ ਇਸ ਕਰਕੇ ਕਿ ਤੁਸੀਂ ਕਹਿੰਦੇ ਹੋ ਕਿ ਆਮ ਆਦਮੀ ਨੇ ਕੀ ਕੀਤਾ, ਇਹਨਾਂ ਨੇ 2 ਸਾਲ ਦੇ ਵਿੱਚ ਨੁਕਸਾਨ ਕੀਤਾ ਪੰਜਾਬ ਦਾ। 80,000 ਕਰੋੜ ਕਰਜ਼ਾ ਲੈ ਲਿਆ, 1 ਰੁਪਈਆ ਥੱਲੇ ਕਿਤੇ ਲੱਗਿਆ ਵਾ ਨਹੀਂ ਲੱਗਦਾ। ਇਸ ਕਰਕੇ ਇਹਨਾਂ ਨੇ ਸਾਡੇ ਪੈਸੇ ਜਹਾਜ਼ਾਂ ਦੇ ਧੂਏ 'ਚ ਰੋਲਤੇ। ਇਹਨਾਂ ਨੇ ਆਮ ਆਦਮੀ ਪਾਰਟੀ ਦੀ ਮਸ਼ਹੂਰੀਆਂ ਕਰਨ ਵਾਸਤੇ ਸਾਡਾ ਪੈਸਾ ਖਤਮ ਕਰਤਾ। ਇਹ ਲੋਕ ਕਿਸੇ ਤਰ੍ਹਾਂ ਵੀ ਪੰਜਾਬ ਦੇ ਪ੍ਰਸ਼ਾਸਕ ਰਾਜੇ ਜਾਂ ਮੁੱਖ ਮੰਤਰੀ ਰਹਿਣ ਦੇ ਕਾਬਿਲ ਨਹੀਂ ਹੈ। ਜਿਹੜੇ ਕਹਿੰਦੇ ਸੀ ਖੜਾਂਗੇ ਨਾ ਤੇਰੇ, ਛੱਡ ਕੇ ਮੈਦਾਨ ਭੱਜ ਗਏ। ਤੁਸੀਂ ਵੀ ਪਿਛਲੀ ਇੰਟਰਵਿਊ ਦੇ ਵਿੱਚ ਇੱਕ ਜ਼ਿਕਰ ਕੀਤਾ, ਤੂੰ ਕਿਹੜੇ ਬੰਦੇ ਸੀ ਜਿਹੜੇ ਮੈਦਾਨ ਛੱਡ ਕੇ ਭੱਜ ਗਏ? ਨਹੀਂ, ਉਹ ਤਾਂ ਕਿਸੇ ਨੇ ਇਹਦੇ ਬਾਰੇ ਪੁੱਛਿਆ ਸੀ, ਚੌਧਰੀ ਬਾਰੇ ਜਾਂ
ਸਾਡੇ ਅਸਲ ਦੇ ਵਿੱਚ 2-3 ਲੀਡਰ ਜ਼ਰੂਰ ਗਏ ਹੈ, ਵਰਕਰ ਕੋਈ ਨਹੀਂ ਖੜਾ, ਲੋਕ ਉੱਥੇ ਖੜੇ ਹੈ। ਕਹਿੰਦਾ ਉਹ ਮੌਸਮ ਵਾਂਗੂ ਬਦਲ ਗਏ, ਅਸੀਂ ਰੁੱਖਾਂ ਵਾਂਗੂ ਖੜੇ ਰਹੇ। ਲੋਕ ਉਸੇ ਤਰ੍ਹਾਂ ਖੜੇ ਹੈ ਰੁੱਖਾਂ ਵਾਂਗੂ, ਲੋਕ ਪਾਰਟੀ ਦੀ ਮਦਦ ਕਰ ਰਹੇ ਹੈ। ਕਿਸੇ ਲੋਕਾਂ ਨੇ ਸਾਬਤ ਕਰਤਾ ਕਿ ਅਸੀਂ ਤੁਹਾਨੂੰ ਲੀਡਰ ਬਣਾਉਂਦੇ ਹੋ, ਤੁਸੀਂ ਸਾਨੂੰ ਵੋਟਰ ਨਹੀਂ ਬਣਾਉਂਦੇ। ਤੇ ਲੋਕ ਨੇ ਇਹ ਵੀ ਸਾਬਤ ਕਰਤਾ ਕਿ ਜੇ ਤੁਸੀਂ ਬਦਲੋਗੇ ਤਾਂ ਅਸੀਂ ਨਹੀਂ ਬਦਲਦੇ, ਅਸੀਂ ਆਪਣੀ ਪਾਰਟੀ ਔਰ ਸਮਾਜ ਔਰ ਲੋਕਾਂ ਦੀ ਬਿਹਤਰੀ ਵਾਸਤੇ ਖੜੇ ਹਾਂ। ਜਿਵੇਂ ਪੰਜਾਬ ਦੇ ਮੌਸਮ ਬਦਲ ਰਹੇ ਨੇ, ਉਵੇਂ ਜ਼ਿਕਰੀ ਸਿਆਸਤਦਾਨ ਵੀ ਬਦਲ ਰਹੇ ਨੇ। ਤੁਹਾਡੇ ਅਜ਼ੀਜ਼ ਰਹੇ ਦਲਵੀਰ ਸਿੰਘ ਗੋਲਡੀ, ਉਹ ਵੀ ਆਮ ਆਦਮੀ ਪਾਰਟੀ 'ਚ ਚਲੇ ਗਏ। ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਦੇ ਵੱਲੋਂ ਕੱਲ੍ਹ ਇੱਕ ਕੰਪੇਨ ਕਰੀ ਜਾ ਰਹੀ ਸੀ, ਕਹਿ ਰਹੇ ਸੀ ਕਿ ਦੂਜੀਆਂ ਪਾਰਟੀਆਂ ਨੂੰ ਲੀਡਰ ਹੀ ਨਹੀਂ ਮਿਲ ਰਹੇ, ਉਹ ਸਾਡੇ ਤੋਂ ਮੰਗ ਰਹੇ ਨੇ ਲੀਡਰ। ਭਗਵੰਤ ਮਾਨ ਕਹਿ ਰਿਹਾ ਸੀ ਇਹ, ਕਹਿੰਦੇ ਛੱਜ ਤਾਂ ਬੋਲੇ, ਛਾਨਣੀ ਵੀ ਬੋਲੇ। ਤੁਸੀਂ ਦੱਸੋ, ਇੱਥੇ ਬਾਈ ਇਲੈਕਸ਼ਨ ਆਈ, ਇਹਨਾਂ ਨੂੰ ਬੰਦਾ ਨਹੀਂ ਮਿਲਿਆ, ਇਹਨਾਂ ਨੇ ਕਾਂਗਰਸ 'ਚੋਂ ਰਿੰਕੂ ਲਿਆ। ਉਸ ਤੋਂ ਬਾਅਦ ਹੁਣ ਫੇਰ ਰਿੰਕੂ ਇਹਨਾਂ ਨੂੰ ਛੱਡ ਕੇ ਚਲੇ ਗਿਆ, ਫੇਰ ਬੰਦਾ ਨਹੀਂ ਮਿਲਿਆ, ਇਹਨਾਂ ਨੇ ਅਕਾਲੀਆਂ 'ਚੋਂ ਟੀਨੂ ਲਿਆ। ਆ ਹੁਸ਼ਿਆਰਪੁਰ ਦੇ ਵਿੱਚ ਇਹ ਚੱਬੇਵਾਲ ਨੂੰ ਕਾਂਗਰਸ 'ਚੋਂ ਲਿਆ ਕੇ ਖੜਾ ਕੀਤਾ ਹੈ। ਫਤਿਹਗੜ੍ਹ ਸਾਹਿਬ ਦੇ ਵਿੱਚ ਕਾਂਗਰਸ 'ਚੋਂ ਜੀਪੀ ਨੂੰ ਜਾ ਕੇ ਖੜਾ ਕੀਤਾ ਹੈ। ਮੈਂ ਪੁੱਛਣਾ ਚਾਹੁੰਦਾ ਹਾਂ ਕਿ ਬੰਦੇ ਤਾਂ ਤੁਹਾਨੂੰ ਨਹੀਂ ਮਿਲ ਰਹੇ, ਪਰ ਮੈਂ ਇਹ ਵੀ ਪੁੱਛਣਾ ਚਾਹੁੰਦਾ ਕਿ ਜਿਹੜੇ ਇਨਕਲਾਬ ਦੇ ਨਾਅਰੇ ਥੱਲੇ ਨੌਜਵਾਨ ਆਏ ਸੀ ਤੁਹਾਡੇ ਕੋਲ, ਜਿਨ੍ਹਾਂ ਨੇ ਆਪਣੇ ਘਰ ਦਾ ਦਾਅ 'ਤੇ ਲਾਤੇ, ਜਿਨ੍ਹਾਂ ਨੇ ਆਪਣੀ ਸਾਰਾ ਕੁਝ ਦਾਅ 'ਤੇ ਲਾ ਕੇ ਪਾਰਟੀ ਨੂੰ ਇਹ ਸਮਝ ਕੇ ਤਗੜਾ ਕੀਤਾ ਕਿ ਤੁਸੀਂ ਇਨਕਲਾਬੀ ਹੋ, ਉਹਨਾਂ ਨੂੰ ਕਿਉਂ ਨਹੀਂ ਟਿਕਟ? ਕਿਉਂ ਨੌਜਵਾਨਾਂ ਨੂੰ ਤੁਸੀਂ ਬਰਗਲਾ ਕੇ ਪਿੱਛੇ ਤਾਂ ਲਾਇਆ, ਲੇਕਿਨ ਟਿਕਟਾਂ ਨਹੀਂ? ਟਿਕਟਾਂ ਤੁਸੀਂ ਫੇਰ ਬਾਹਰ ਤੋਂ ਲਿਆ ਕੇ ਦਿੰਦੇ ਹੋ। ਤੁਸੀਂ ਪਹਿਲਾਂ ਕਹਿੰਦੇ ਸੀ ਅਸੀਂ ਤਾਂ ਫੜੀ ਵਾਲੇ ਨੂੰ ਵੀ ਐਮਐਲਏ ਮੰਤਰੀ ਬਣਾ ਦਿੰਦੇ, ਹੁਣ ਕਿਉਂ ਨਹੀਂ ਦਿੱਤੀ ਉਹਨਾਂ ਨੂੰ ਟਿਕਟਾਂ ਜਿਹੜੇ ਤੁਹਾਡੇ ਪਿੱਛੇ ਲੱਗੇ ਹੋਏ ਸੀ? ਇਹਨਾਂ ਦੀਆਂ ਇਹ ਕਹਿੰਦੇ ਸੀ ਅਸੀਂ ਕਿਸੇ ਨਾਲ ਅਲਾਇੰਸ ਨਹੀਂ ਕਰਦੇ, ਹੁਣ ਕਾਂਗਰਸ ਨਾਲ ਵੀ ਕੀਤਾ ਹੋਇਆ, ਇਹ ਇੰਡੀਆ ਅਲਾਇੰਸ ਵਿੱਚ ਵੀ ਹੈਗੇ। ਇਹ ਕਹਿੰਦੇ ਸੀ ਅਸੀਂ ਬਾਹਰੋਂ ਬੰਦਾ ਨਹੀਂ ਲਿਆਉਂਦੇ, ਇਹ ਕਹਿੰਦੇ ਸੀ ਅਸੀਂ VIP ਕਲਚਰ ਖਤਮ ਕਰ ਦਾਂਗੇ, ਇਹ ਕਹਿੰਦੇ ਜੀ ਅਸੀਂ ਕਰਪਸ਼ਨ ਨਹੀਂ ਕਰਾਂਗੇ। ਇੱਥੇ ਦੁਨੀਆ ਭਰ ਦੀ ਕਰਪਸ਼ਨ ਹੋ ਰਹੀ, ਦੁਨੀਆ ਭਰ ਦੇ ਨਸ਼ੇ ਵਿਕ ਰਹੇ। ਕਿਹੜੀ ਆਈਡੀਓਲੋਜੀ ਪਰ ਭਗਵੰਤ ਮਾਨ ਖੜਾ ਹੈ? ਕਰ ਕਿਆ ਰਿਹਾ ਹੈ? ਮੈਂ ਪਹਿਲਾਂ ਕਿਹਾ ਸੀ ਸ਼ਰਾਬੀ ਨੂੰ ਤਾਂ ਕੋਈ ਨਿਆਣਾ ਨਹੀਂ ਫੜਾਉਂਦਾ, ਆਪਾਂ ਪੰਜਾਬ ਸਾਂਭੀ ਜਾਂਦੇ ਹਾਂ। ਤੇ ਅੱਜ ਪੰਜਾਬ ਦਾ ਇੰਨਾ ਬੜਾ ਨੁਕਸਾਨ ਹੋ ਗਿਆ, ਪਿਛਲੇ 2 ਸਾਲ ਕਾਲੇ ਅੱਖਰਾਂ 'ਚ ਲਿਖਣ ਵਾਲੇ ਸਾਲ ਬਣ ਗਏ ਆ। ਤੇ ਜੇ ਇਹ ਹੋਰ ਥੋੜ੍ਹੀ ਦੇਰ ਰਹਿ ਗਏ ਤਾਂ ਇਹ ਪੰਜਾਬ ਨੂੰ ਬਿਲਕੁਲ ਮਲੀਆ ਮੇਟ ਕਰ ਦੇਣਗੇ। ਮੈਂ ਇਹ ਦੱਸ ਰਿਹਾ ਤੁਹਾਨੂੰ ਕਿ ਆਹ 4 ਤਰੀਕ ਲੰਘਣੀ ਹੈ, 2 ਮਹੀਨੇ ਦੇ ਵਿੱਚ ਇਹ ਜਿਹੜੀ ਸਰਕਾਰ ਹੈ ਚਲਦੀ ਹੋ ਜਾਣੀ ਹੈ, ਗਿਰ ਜਾਣੀ ਹੈ। ਪੰਜਾਬ ਦੇ ਪੁੱਤਾਂ ਦੇ ਉੱਪਰ NSA ਲੱਗ ਗਈ, ਪੰਜਾਬ ਦੇ ਪੁੱਤਾਂ ਨੂੰ ਡਿਬਰੂਗੜ੍ਹ ਦੇ ਵਿੱਚ ਭੇਜ ਦਿੱਤਾ ਗਿਆ, ਜੇਲ੍ਹਾਂ ਭਰ ਦਿੱਤੀਆਂ ਗਈਆਂ ਲਗਾਤਾਰ। ਮਾਹੌਲ ਫੇਰ ਉਹੀ 84 ਤੋਂ ਲੈ ਕੇ 95 ਤੱਕ ਦਾ ਜੋ ਦੌਰ ਪੰਜਾਬ ਨੇ ਦੇਖਿਆ, ਉਹ ਸਾਹਮਣੇ ਹੂ ਖੜਾ ਕਰ ਦਿੱਤਾ। ਇਹ ਉਸ ਮਾਹੌਲ ਦੇ ਵਿੱਚੋਂ ਕਿਵੇਂ ਗੁਜ਼ਰੇ? ਪੰਜਾਬ ਦੇ ਲੋਕ ਸੱਚੀ ਮੁੱਚੀ ਇਹਨਾਂ ਨੂੰ ਸੱਚੇ ਸਮਝ ਕੇ ਗੱਲਾਂ ਵਿੱਚ ਆ ਗਏ। ਇਹਨਾਂ ਨੇ ਲੋਕਾਂ ਨੂੰ ਬੜਾ ਭਾਰੀ ਧੋਖਾ ਦਿੱਤਾ ਹੈ। ਕਿਸਾਨੀ ਨੂੰ ਇਹ ਕਹਿੰਦਾ ਜੀ ਮੈਂ ਕਿਸਾਨ ਦਾ ਪੁੱਤ ਹੈ, ਤੁਸੀਂ ਮੈਨੂੰ ਜਿਤਾਓ। ਜਿੰਨਾ ਕਿਸਾਨੀ ਦਾ ਨੁਕਸਾਨ ਭਗਵੰਤ ਮਾਨ ਨੇ ਕੀਤਾ ਕਦੇ ਕਿਸੇ ਨੇ ਨਹੀਂ ਕੀਤਾ। 12,000 ਮੁਆਵਜ਼ਾ ਹੁੰਦਾ ਸੀ, ਮੈਂ 2-3 ਮਹੀਨੇ ਮੁੱਖ ਮੰਤਰੀ ਰਿਹਾ, 17,000 ਕਰਕੇ 17,000 ਦਾ ਜਿੰਨਾ ਨਰਮਾ ਮਾਲ ਵਿੱਚ ਖਰਾਬ ਹੋਇਆ ਸੀ ਸਭ ਨੂੰ ਮੁਆਵਜ਼ਾ 17,000 ਪਲੱਸ 10% ਉਹਨਾਂ ਦੇ ਚੋਗਿਆਂ ਨੂੰ ਲੇਬਰ ਨੂੰ ਵੀ ਦਿੱਤਾ। ਤੇ ਇਸ ਬੰਦੇ ਨੇ ਕਿਹਾ ਸੀ ਮੈਂ ਮੁਰਗੀਆਂ ਦੇ ਵੀ ਦੇਵਾਂਗਾ, ਆਂਡਿਆਂ ਦੇ ਵੀ ਦੇਵਾਂਗਾ। 5 ਰੁਪਏ ਕਿਸੇ ਦੇ ਹੱਥ 'ਤੇ ਮੁਆਵਜ਼ਾ ਨਹੀਂ ਰੱਖਿਆ। ਮੁਆਵਜ਼ਾ 17,000 ਤੋਂ ਘਟਾ ਕੇ 6700 ਕਰਤਾ। ਕਿਸਾਨਾਂ ਦੀ ਉਹ ਕਟਾਈ ਕੀਤੀ ਹੈ ਇਹਨੇ। ਹਰਿਆਣੇ 'ਚੋਂ ਆ ਕੇ ਇੱਧਰ ਗੋਲੀਆਂ ਚਲਾਈਆਂ, ਸਾਡੇ ਕਿਸਾਨ ਮਾਰਿਆ ਗਿਆ, ਸਾਡੇ ਉੱਥੇ ਨੌਜਵਾਨ ਔਰ ਕਿਸਾਨ ਫੱਟੜ ਹੋਏ, ਕਿਸੇ 'ਤੇ ਇਹਨੇ ਕੋਈ ਕਾਰਵਾਈ ਨਹੀਂ ਕੀਤੀ। ਸਿੱਖੀ ਦੇ ਖਿਲਾਫ ਇਹ ਕਹਿੰਦਾ ਸੀ ਮੈਂ ਸਿੱਖ ਹਾਂ। ਇਹਨੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਗ੍ਰੰਥੀ ਦੱਸਿਆ। ਇਹਨੇ SGPC ਦਾ ਐਕਟ ਅਮੈਂਡ ਕੀਤਾ ਜਿਹੜਾ ਅੱਜ ਤੱਕ ਨਾ ਕਾਂਗਰਸ ਕਰ ਸਕੀ, ਨਾ BJP ਕਰ ਸਕੀ, ਨਾ ਅੰਗਰੇਜ਼ ਕਰ ਸਕੇ। ਔਰ ਇਹ ਸੰਧੀ ਸੀ ਕਿ SGPC ਦਾ ਜਿਹੜਾ 1925 ਦਾ ਸਿੱਖ ਐਕਟ ਹੈ ਉਹਨੂੰ ਤੁਸੀਂ ਅਮੈਂਡ ਨਹੀਂ ਕਰ ਸਕਦੇ ਬਿਨਾਂ ਕੌਨਫੀਡੈਂਸ ਲਏ ਵੇ SGPC ਨੂੰ ਜਾਂ ਸਿੱਖ ਕੌਮ ਨੂੰ। ਇਸ ਨੇ ਲੋਕਾਂ ਦੇ ਨਾਲ ਗਰਦਾਰੀ ਕੀਤੀ, ਸਿੱਖਾਂ ਦੇ ਨਾਲ। ਸਿੱਖਾਂ ਦੇ ਕਾਨੂੰਨ ਨੂੰ ਇਹਨੇ ਅਮੈਂਡ ਕੀਤਾ। ਅਜਿਹੇ ਬੰਦੇ ਨੂੰ ਕਿਆ ਰਗੜ ਕੇ ਫੋੜੇ ਪਰ ਲਾਣਾ? ਕਿੱਧਰ ਦਾ ਇਹ ਸਿੱਖ ਹੈ, ਕਿੱਧਰ ਦਾ ਇਹ ਕਿਸਾਨ ਹੈ? ਇਹ ਦੁਸ਼ਮਣ ਹੈ ਇਹਨਾਂ ਜਮਾਤਾਂ ਦਾ। ਇਸ ਬੰਦੇ ਦਾ ਕਿਆ ਦੀਨ ਧਨ ਮੈਂ ਮੈਨੂੰ ਨਹੀਂ ਪਤਾ, ਲੇਕਿਨ ਇਹ ਸਿੱਖ ਨਹੀਂ ਹੈ, ਇਹ ਕਿਸਾਨ ਨਹੀਂ ਹੈ, ਇਹ ਪੰਜਾਬ ਵਿਰੋਧੀ ਬੰਦਾ ਹੈ। ਤੁਸੀਂ ਕਹਿ ਰਹੇ ਹੋ ਕਿ ਸਿੱਖ ਨਹੀਂ, ਕਿਸਾਨ ਨਹੀਂ, ਪਰ ਮੁੱਖ ਮੰਤਰੀ ਸਾਹਿਬ ਤਾਂ ਇਹ ਕਹਿੰਦੇ ਨੇ ਕਿ ਅਸੀਂ
ਰਾਤ ਨੂੰ 2-2 ਵਜੇ ਤੱਕ ਮੀਟਿੰਗਾਂ ਕਰਵਾਉਂਦੇ ਰਹੇ ਆ ਕਿਸਾਨਾਂ ਦੀਆਂ। ਅੱਜ ਤੱਕ ਕਿਹੜਾ ਮੁੱਖ ਮੰਤਰੀ ਜਿਹੜਾ ਰਾਤ ਨੂੰ 2-2 ਵਜੇ ਤੱਕ ਉੱਠਦਾ ਰਿਹਾ? ਹਾਲਾਂਕਿ ਅਸੀਂ ਤੁਹਾਨੂੰ ਦੇਖਦੇ ਰਹੇ ਹਾਂ, ਤੁਸੀਂ ਚੱਲਦੇ ਫਿਰਦੇ ਰਹੇ ਹੋਗੇ। ਉਹ ਕਹਿੰਦਾ ਜੀ ਮੈਂ ਵਕੀਲ ਬਣਿਆ, ਇਹੀ ਕਹਿੰਦਾ ਕਿਸਾਨਾਂ ਦਾ। ਇਹੋ ਜਿਹੇ ਮਾੜੇ ਵਕੀਲ ਤੇ ਕਿਆ ਕਰਾਉਣਾ ਹੈ ਜਿਹੜਾ ਸਾਰੇ ਕੇਸ ਹਾਰ ਜਾਵੇ? ਉਹ ਇਹੋ ਜਿਹੇ ਵਕੀਲ ਨੂੰ ਕਰਨਾ ਚਾਹੀਦਾ ਹੈ। ਅਜਿਹੇ ਮੀਡੀਏਟਰ, ਇਹੋ ਜਿਹੇ ਲੀਡਰ ਤੋਂ ਕਿਆ ਕਰਾਉਣਾ ਜਿਹੜਾ ਆਪਣੇ ਬੰਦਿਆਂ ਪਰ ਤਾਂ ਚਲਵਾਵੇ ਗੋਲੀਆਂ, ਉਹਨਾਂ ਨੂੰ ਕਰੇ ਫੱਟੜ, ਉਹਨਾਂ ਪਰ ਅਥਰੂ ਗੈਸ ਚੱਲੇ ਤੇ ਦੂਜਿਆਂ ਤੇ ਕੋਈ ਕਾਰਵਾਈ ਨਾ ਬਾਈ ਨਾ ਕਰੇ। ਜਿਹੜਾ ਜਲੰਧਰ ਸੀਟ ਆ, ਇਸ ਨੂੰ ਕਾਫੀ ਹੌਟ ਸੀਟ ਮੰਨਿਆ ਗਿਆ। ਜਦੋਂ ਬਾਈ ਇਲੈਕਸ਼ਨ ਹੋਈ ਉਦੋਂ ਚੌਧਰੀ ਪਰਿਵਾਰ ਤੁਹਾਡੇ ਨਾਲ ਹਿੱਕ ਠੋਕ ਕੇ ਖੜਾ ਸੀ। ਚੌਧਰੀ ਪਰਿਵਾਰ ਨੂੰ ਟਿਕਟ ਦਿੱਤੀ ਗਈ। ਇਸ ਵਾਰ ਜਿਹੜਾ ਕਿ ਉਹ ਵੀ ਬਦਲ ਚੁੱਕੇ ਨੇ। ਨਹੀਂ, ਚੌਧਰੀ ਪਰਿਵਾਰ ਦੇ ਨਾਲ ਮੈਂ ਖੜਾ ਸੀ ਹਿੱਕ ਠੋਕ ਕੇ ਜਦੋਂ ਉਹਨਾਂ ਨੂੰ ਟਿਕਟ ਮਿਲੀ। ਮੌਕੇ ਦੀ ਸਰਕਾਰ ਨੂੰ ਕਿਵੇਂ ਦੇਖਦੇ ਹੋ? ਜਿਹੜੇ ਵੱਡੇ ਵੱਡੇ ਵਾਅਦੇ ਗਰੰਟੀਆਂ ਦੇ ਕੇ ਸਰਕਾਰ ਆਈ, ਉਹ ਗਰੰਟੀਆਂ ਦੇ ਵਿੱਚੋਂ ਕਿੰਨੀਆਂ ਗਰੰਟੀਆਂ ਪੂਰੀਆਂ ਹੋਈਆਂ? ਕਿਉਂਕਿ ਤੁਸੀਂ ਇੱਕ ਚੋਣ ਕੰਪੇਨ ਕਰ ਰਹੇ ਹੋ, ਲੋਕਾਂ ਦੇ ਵਿੱਚ ਵਿਚਰਦੇ ਹੋ। 26 ਜਨਵਰੀ ਦਾ ਤੇ 15 ਅਗਸਤ ਦਾ ਇੱਕ ਐਸਾ ਦਿਨ ਹੁੰਦਾ ਸੰਵਿਧਾਨ ਦਾ ਜਦੋਂ ਮੁੱਖ ਮੰਤਰੀ ਸਟੇਜ ਤੇ ਖੜ ਕੇ ਆਪਣੀਆਂ ਸਰਕਾਰ ਦੀਆਂ ਉਪਲਬਧੀਆਂ ਗਿਣਾਉਂਦਾ ਹੈ। ਪਰ ਮੁੱਖ ਮੰਤਰੀ ਕੋਲ ਕੋਈ ਸਰਕਾਰ ਦੀ ਉਪਲਬਧੀ ਗਿਣਾਉਣ ਨੂੰ ਹੈ ਹੀ ਨਹੀਂ ਸੀ। ਉਹ ਆਪਣੀ ਉਪਲਬਧੀ ਗਿਣਾਉਣ ਲੱਗ ਗਿਆ। ਕਹਿੰਦਾ ਜੀ ਮੇਰੇ ਖੁਸ਼ੀ ਆਉਣ ਵਾਲੀ ਹੈ। ਉਹ ਯਾਰ ਤੂੰ ਸਰਕਾਰ ਦੀ ਗੱਲ ਕਰ। ਥੋੜੇ ਦਿਨਾਂ ਬਾਅਦ ਉਹਦੇ ਬੱਚਾ ਹੋਇਆ ਤਾਂ ਮੈਨੂੰ ਪੱਤਰਕਾਰ ਕਹਿੰਦੇ ਬਈ ਜੀ ਉਹਨਾਂ ਦੇ ਬੱਚਾ ਹੋਇਆ, ਤੁਹਾਡਾ ਕਿਆ ਕਹਿਣਾ? ਮੈਂ ਕਿਹਾ ਜੀ ਉਹਨਾਂ ਨੇ ਐਲਾਨ ਕੀਤਾ ਸੀ ਕਿ ਬੱਚਾ ਹੋਣਾ ਹੈ ਤੇ ਅੱਜ ਬੱਚਾ ਹੋਇਆ। ਮੈਂ ਉਹਨਾਂ ਨੂੰ ਵਧਾਈ ਦੇਣਾ, ਪਰ 2 ਸਾਲ ਤੋਂ ਪਹਿਲੇ ਹੀ ਐਲਾਨ ਹੈ ਜਿਹੜਾ ਉਹਨਾਂ ਦਾ ਪੂਰਾ ਹੋਇਆ, ਹੋਰ ਤਾਂ ਕੁਝ ਕੀਤਾ ਨਹੀਂ। ਕਿ ਤੁਸੀਂ ਕਹਿੰਦੇ ਹੋ ਕਿ ਆਮ ਆਦਮੀ ਨੇ ਕੀ ਕੀਤਾ? ਇਹਨਾਂ ਨੇ 2 ਸਾਲ ਦੇ ਵਿੱਚ ਨੁਕਸਾਨ ਕੀਤਾ ਪੰਜਾਬ ਦਾ। 80,000 ਕਰੋੜ ਕਰਜ਼ਾ ਲੈ ਲਿਆ, 1 ਰੁਪਈਆ ਥੱਲੇ ਕਿਤੇ ਲੱਗਿਆ ਵਾ ਨਹੀਂ ਲੱਗਦਾ। ਇਸ ਕਰਕੇ ਇਹਨਾਂ ਨੇ ਸਾਡੇ ਪੈਸੇ ਜਹਾਜ਼ਾਂ ਦੇ ਧੂਏ 'ਚ ਰੋਲਤੇ। ਇਹਨਾਂ ਨੇ ਆਮ ਆਦਮੀ ਪਾਰਟੀ ਦੀ ਮਸ਼ਹੂਰੀਆਂ ਕਰਨ ਵਾਸਤੇ ਸਾਡਾ ਪੈਸਾ ਖਤਮ ਕਰਤਾ। ਇਹ ਲੋਕ ਕਿਸੇ ਤਰ੍ਹਾਂ ਵੀ ਪੰਜਾਬ ਦੇ ਪ੍ਰਸ਼ਾਸਕ ਰਾਜੇ ਜਾਂ ਮੁੱਖ ਮੰਤਰੀ ਰਹਿਣ ਦੇ ਕਾਬਿਲ ਨਹੀਂ ਹੈ। ਜਿਹੜੇ ਕਹਿੰਦੇ ਸੀ ਖੜਾਂਗੇ ਨਾ ਤੇਰੇ ਛੱਡ ਕੇ ਮੈਦਾਨ ਭੱਜ ਗਏ, ਤੁਸੀਂ ਵੀ ਪਿਛਲੀ ਇੰਟਰਵਿਊ ਦੇ ਵਿੱਚ ਇੱਕ ਜ਼ਿਕਰ ਕੀਤਾ। ਉਹ ਕਿਹੜੇ ਬੰਦੇ ਸੀ ਜਿਹੜੇ ਮੈਦਾਨ ਛੱਡ ਕੇ ਭੱਜ ਗਏ? ਮੌਸਮ ਵਾਂਗੂ ਬਦਲ ਗਏ, ਅਸੀਂ ਰੁੱਖਾਂ ਵਾਂਗੂ ਖੜੇ ਰਹੇ। ਲੋਕ ਉਸੇ ਤਰ੍ਹਾਂ ਖੜੇ ਆ ਰੁੱਖਾਂ ਵਾਂਗੂ। ਲੋਕ ਪਾਰਟੀ ਦੀ ਮਦਦ ਕਰ ਰਹੇ ਆ। ਜਿਵੇਂ ਪੰਜਾਬ ਦੇ ਮੌਸਮ ਬਦਲ ਰਹੇ ਨੇ, ਉਵੇਂ ਜ਼ਿਕਰੀ ਸਿਆਸਤਦਾਨ ਵੀ ਬਦਲ ਰਹੇ ਨੇ। ਤੁਹਾਡੇ ਅਜ਼ੀਜ਼ ਰਹੇ ਦਲਵੀਰ ਸਿੰਘ ਗੋਲਡੀ, ਉਹ ਵੀ ਆਮ ਆਦਮੀ ਪਾਰਟੀ ਚਲੇ ਗਏ। ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਦੇ ਵੱਲੋਂ ਕੱਲ ਇੱਕ ਕੰਪੇਨ ਕਰੀ ਜਾ ਰਹੀ ਸੀ, ਕਹਿ ਰਹੇ ਸੀ ਕਿ ਦੂਜੀਆਂ ਪਾਰਟੀਆਂ ਨੂੰ ਲੀਡਰ ਹੀ ਨਹੀਂ ਮਿਲ ਰਹੇ, ਉਹ ਸਾਡੇ ਤੋਂ ਮੰਗ ਰਹੇ ਨੇ ਲੀਡਰ। ਕਹਿੰਦੇ ਛੱਜ ਤਾਂ ਬੋਲੇ, ਛਾਨਣੇ ਵੀ ਬੋਲੇ। ਤੁਸੀਂ ਦੱਸੋ, ਇੱਥੇ ਬਾਈ ਇਲੈਕਸ਼ਨ ਆਈ, ਇਹਨਾਂ ਨੂੰ ਬੰਦਾ ਨਹੀਂ ਮਿਲਿਆ, ਇਹਨਾਂ ਨੇ ਕਾਂਗਰਸ ਚੋਂ ਰਿੰਕੂ ਲਿਆ। ਉਸ ਤੋਂ ਬਾਅਦ ਹੁਣ ਫੇਰ ਰਿੰਕੂ ਇਹਨਾਂ ਨੂੰ ਛੱਡ ਕੇ ਚਲੇ ਗਿਆ, ਫੇਰ ਬੰਦਾ ਨਹੀਂ ਮਿਲਿਆ, ਇਹਨਾਂ ਨੇ ਅਕਾਲੀਆਂ ਨੂੰ ਲਿਆ। ਮੈਂ ਪਹਿਲਾਂ ਕਿਹਾ ਸੀ ਸ਼ਰਾਬੀ ਨੂੰ ਤਾਂ ਕੋਈ ਨਿਆਣਾ ਨਹੀਂ ਫੜਾਉਂਦਾ, ਆਪਾਂ ਪੰਜਾਬ ਸਾਂਭੀ ਜਾਂਦੇ ਆ। ਤੇ ਅੱਜ ਪੰਜਾਬ ਦਾ ਇੰਨਾ ਬੜਾ ਨੁਕਸਾਨ ਹੋ ਗਿਆ। ਪਿਛਲੇ 2 ਸਾਲ ਕਾਲੇ ਅੱਖਰਾਂ 'ਚ ਲਿਖਣ ਵਾਲੇ ਸਾਲ ਬਣ ਗਏ ਆ। ਤੇ ਜੇ ਇਹ ਹੋਰ ਥੋੜੀ ਦੇਰ ਰਹਿ ਗਏ ਤਾਂ ਇਹ ਪੰਜਾਬ ਨੂੰ ਬਿਲਕੁਲ ਮਲੀਆ ਮੀਟ ਕਰ ਦੇਣਗੇ। ਇਹਨਾਂ ਨੇ ਲੋਕਾਂ ਨੂੰ ਬੜਾ ਭਾਰੀ ਧੋਖਾ ਦਿੱਤਾ ਹੈ। ਕਿਸਾਨੀ ਨੂੰ ਇਹ ਕਹਿੰਦਾ ਜੀ ਮੈਂ ਕਿਸਾਨ ਦਾ ਪੁੱਤ, ਤੁਸੀਂ ਮੈਨੂੰ ਜਿਤਾਓ। ਜਿੰਨਾ ਕਿਸਾਨੀ ਦਾ ਨੁਕਸਾਨ ਭਗਵੰਤ ਮਾਨ ਨੇ ਕੀਤਾ ਕਦੇ ਕਿਸੇ ਨੇ ਨਹੀਂ ਕੀਤਾ। ਤੇ ਇਸ ਬੰਦੇ ਨੇ ਕਿਹਾ ਸੀ ਮੈਂ ਮੁਰਗੀਆਂ ਦੇ ਵੀ ਦੇਵਾਂਗਾ, ਆਂਡਿਆਂ ਦੇ ਵੀ ਦੇਵਾਂਗਾ। 5 ਰੁਪਏ ਕਿਸੇ ਦੇ ਹੱਥ ਦੇ ਮੁਆਵਜ਼ਾ ਨਹੀਂ ਰੱਖਿਆ। ਮੁਆਵਜ਼ਾ 17,000 ਤੋਂ ਘਟਾ ਕੇ 6700 ਕਰਤਾ। ਸਿੱਖੀ ਦੇ ਖਿਲਾਫ ਇਹ ਕਹਿੰਦਾ ਸੀ ਮੈਂ ਸਿੱਖ ਹਾਂ। ਇਹਨੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਗ੍ਰੰਥੀ ਦੱਸਿਆ। ਸਿੱਖਾਂ ਦੇ ਕਾਨੂੰਨ ਨੂੰ ਇਹਨੇ ਅਮੈਂਡ ਕੀਤਾ। ਅਜਿਹੇ ਬੰਦੇ ਨੂੰ ਕਿਆ ਰਗੜ ਕੇ ਫੋੜੇ ਪਰ ਲਾਣਾ? ਕਿੱਧਰ ਦਾ ਇਹ ਸਿੱਖ ਹੈ? ਸਿਰ ਤੇ ਤਾਜ ਵੇਖਣ ਨੂੰ ਜਵਾਨਾ ਰੁਕ ਗਿਆ ਏ, ਫਿਰ ਉਹੀ ਪਰਵਾਜ਼ ਵੇਖਣ ਨੂੰ। ਤਾਂ ਵਾਕਈ ਜਿਹੜਾ ਕਿ ਜਵਾਨਾ ਇੱਕ ਸਮੇਂ ਦੇ ਲਈ ਰੁਕ ਗਿਆ ਸੀ ਕਿ ਸਰਦਾਰ ਚਰਨਜੀਤ ਚੰਨੀ ਜਿਹੜੇ ਕਿ ਸਾਬਕਾ ਮੁੱਖ ਮੰਤਰੀ ਨੇ, ਫਿਰ ਕਦੋਂ ਲੋਕਾਂ ਦੇ ਵਿੱਚ ਵਿਚਰਨਗੇ, ਕਦੋਂ ਜਿਹੜਾ ਕਿ ਸਾਡੇ ਮੁੱਦਿਆਂ ਦੀ ਗੱਲ ਕਰਨਗੇ। ਤਾਂ ਸਾਡੇ ਨਾਲ ਅੱਜ ਸਾਬਕਾ CM ਮੌਜੂਦ ਨੇ। ਚੰਨੀ ਸਾਹਿਬ ਬਹੁਤ ਬਹੁਤ ਸਵਾਗਤ ਆ। ਵਾਹਿਗੁਰੂ ਜੀ ਕਾ ਖਾਲਸਾ। ਧੰਨਵਾਦ। ਜਿਵੇਂ ਮੈਂ ਸ਼ੁਰੂਆਤ ਦੇ ਵਿੱਚ ਕਿਹਾ ਕਿ ਕਲੇਜੇ ਤੀਰ ਵੇਖਣ ਨੂੰ, ਸਿਰ ਤੇ ਤਾਜ ਵੇਖਣ ਨੂੰ ਜਵਾਨਾ ਰੁਕ ਗਿਆ ਏ, ਫਿਰ ਉਹੀ ਪਰਵਾਜ਼ ਵੇਖਣ ਨੂੰ। ਵਾਕਈ ਜਵਾਨਾ ਰੁਕ ਗਿਆ ਸੀ ਇੱਕ ਸਮੇਂ ਦੇ ਲਈ। ਪਰਮਾਤਮਾ ਦੀ ਮੌਜ ਹੁੰਦੀ ਹੈ, ਉਹ ਜਿੱਥੇ ਰੱਖਦਾ ਉੱਥੇ ਬੰਦੇ ਨੂੰ ਰਹਿਣਾ ਚਾਹੀਦਾ। ਤਾਂ ਇੱਕ ਵਾਰ ਜ਼ਰੂਰ ਹਾਰ ਦੇ ਕਾਰਨ ਔਰ ਕੰਮ ਨਹੀਂ ਸੀ ਲੋਕਾਂ ਵਾਸਤੇ, ਲੇਕਿਨ ਮੈਂ ਫਿਰ ਵੀ ਲੋਕਾਂ 'ਚ ਵਿਚਰਦਾ ਰਿਹਾ।
ਤੇ ਅੱਜ ਫੇਰ ਮੌਕਾ ਲੋਕ ਔਰ ਪ੍ਰਮਾਤਮਾ ਵੱਲੋਂ ਦਿੱਤਾ ਜਾ ਰਿਹਾ ਹੈ ਤੇ ਇਲੈਕਸ਼ਨ ਦਾ ਟਿਕਟ ਮਿਲਿਆ। ਜਲੰਧਰ ਵਿੱਚ ਆਇਆ, ਵੱਡਾ ਉਤਸ਼ਾਹ ਜਿਹੜਾ ਹੈ ਲੋਕਾਂ ਦਾ ਦੇਖਣ ਨੂੰ ਮਿਲ ਰਿਹਾ ਇੱਥੇ ਤੇ ਲੋਕ ਆਪ ਉਮੜ ਕੇ ਮੀਟਿੰਗਾਂ ਕਰਾ ਰਹੇ। ਮੇਰੀ ਇਲੈਕਸ਼ਨ ਲੋਕ ਹੀ ਚਲਾ ਰਹੇ ਆ, ਮੈਂ ਨਹੀਂ ਚਲਾ ਰਿਹਾ ਤੇ ਵੱਡੇ ਪੱਧਰ ਤੇ ਮੈਨੂੰ ਰੁਝਾਨ ਦਿਖ ਰਿਹਾ। ਚੰਨੀ ਸਾਹਿਬ, ਜਿਹੜਾ ਜਲੰਧਰ ਸੀਟ ਆ ਇਸ ਨੂੰ ਕਾਫੀ ਹੌਟ ਸੀਟ ਮੰਨਿਆ ਗਿਆ। ਜਦੋਂ ਬਾਈ ਇਲੈਕਸ਼ਨ ਹੋਈ ਉਦੋਂ ਚੌਧਰੀ ਪਰਿਵਾਰ ਤੁਹਾਡੇ ਨਾਲ ਹਿੱਕ ਠੋਕ ਕੇ ਖੜਾ ਸੀ, ਚੌਧਰੀ ਪਰਿਵਾਰ ਨੂੰ ਟਿਕਟ ਦਿੱਤੀ ਗਈ। ਇਸ ਵਾਰ ਜਿਹੜਾ ਕਿ ਉਹ ਵੀ ਬਦਲ ਚੁੱਕੇ ਨੇ। ਇਹ ਚੌਧਰੀ ਪਰਿਵਾਰ ਦੇ ਨਾਲ ਮੈਂ ਖੜਾ ਸੀ ਇੱਕ ਠੋਕ ਕੇ। ਜਦੋਂ ਉਹਨਾਂ ਨੂੰ ਟਿਕਟ ਮਿਲੀ ਤਾਂ ਉਹਨਾਂ ਨੇ ਮੈਨੂੰ ਕਿਹਾ ਸੀ ਕਿ ਅਸੀਂ ਤੁਹਾਡੇ ਘਰ ਆਉਣਾ ਹੈ ਤੁਹਾਨੂੰ ਕਹਿਣ ਵਾਸਤੇ। ਮੈਂ ਕਿਹਾ ਵੀ ਤੁਹਾਨੂੰ ਆਉਣ ਦੀ ਕੀ ਲੋੜ ਹੈ, ਤੁਹਾਨੂੰ ਪਾਰਟੀ ਨੇ ਟਿਕਟ ਦੇ ਦਿੱਤੀ, ਮੈਂ ਆ ਰਿਹਾ। ਤੇ ਮੈਂ ਇੱਥੇ ਆ ਕੇ ਉਹਨਾਂ ਦੀ ਪੂਰੀ ਮਦਦ ਕੀਤੀ। ਲੇਕਿਨ ਉਹ ਕਿਸੇ ਮੈਨੂੰ ਇਹ ਲੱਗਦਾ ਕਿ ਉਹ ਸਿਰਫ ਇੰਨਾ ਹੀ ਚਾਹੁੰਦੇ ਕਿ ਉਹਨਾਂ ਦੇ ਪਰਿਵਾਰ ਵਿੱਚ ਹੀ ਸਭ ਕੁਝ ਰਹੇ। ਉਹਨਾਂ ਦੇ ਪਰਿਵਾਰ 'ਚ ਇੱਕ MLA ਹੈਗਾ ਤੇ MP ਵੀ ਪਹਿਲਾਂ ਰਿਹਾ ਤੇ ਹੁਣ ਮਾਤਾ ਜੀ ਬਜ਼ੁਰਗ ਵੀ ਹੋ ਗਏ ਹੈ। ਸੋ ਜ਼ਰੂਰੀ ਨਹੀਂ ਸੀ ਕਿ ਉਹਨਾਂ ਨੂੰ ਟਿਕਟ ਮਿਲਦਾ। ਉਹਨਾਂ ਨੂੰ ਇਹ ਰੀਕਨਸਾਈਲ ਕਰਨਾ ਚਾਹੀਦਾ ਸੀ ਤੇ ਅੱਗੇ ਵਧਣਾ ਚਾਹੀਦਾ ਸੀ। ਚੰਨੀ ਸਾਹਿਬ, ਮੌਕੇ ਦੀ ਸਰਕਾਰ ਨੂੰ ਕਿਵੇਂ ਦੇਖਦੇ ਹੋ? ਜਿਹੜੇ ਵੱਡੇ ਵੱਡੇ ਵਾਅਦੇ ਗਰੰਟੀਆਂ ਦੇ ਕੇ ਸਰਕਾਰ ਆਈ, ਉਹ ਗਰੰਟੀਆਂ ਦੇ ਵਿੱਚੋਂ ਕਿੰਨੀਆਂ ਗਰੰਟੀਆਂ ਪੂਰੀਆਂ ਹੋਈਆਂ? ਕਿਉਂਕਿ ਤੁਸੀਂ ਇੱਕ ਚੋਣ ਕੈਂਪੇਨ ਕਰ ਰਹੇ ਹੋ, ਲੋਕਾਂ ਦੇ ਵਿੱਚ ਵਿਚਰਦੇ ਹੋ। ਪਿਛਲੀ 26 ਜਨਵਰੀ ਨੂੰ ਮੈਂ ਦੇਖਿਆ ਸੀ ਕਿ 26 ਜਨਵਰੀ ਦਾ ਤੇ 15 ਅਗਸਤ ਦਾ ਇੱਕ ਐਸਾ ਦਿਨ ਹੁੰਦਾ ਸੰਵਿਧਾਨ ਦਾ ਜਦੋਂ ਮੁੱਖ ਮੰਤਰੀ ਸਟੇਜ ਤੇ ਖੜ ਕੇ ਆਪਣੀਆਂ ਸਰਕਾਰ ਦੀਆਂ ਉਪਲਬਧੀਆਂ ਗਿਣਾਉਂਦਾ। ਪਰ ਮੁੱਖ ਮੰਤਰੀ ਕੋਲ ਕੋਈ ਸਰਕਾਰ ਦੀ ਉਪਲਬਧੀ ਗਿਣਾਉਣ ਨੂੰ ਹੈ ਹੀ ਨਹੀਂ ਸੀ। ਉਹ ਆਪਣੀ ਉਪਲਬਧੀ ਗਿਣਾਉਣ ਲੱਗ ਗਿਆ। ਕਹਿੰਦਾ ਜੀ ਮੇਰੇ ਖੁਸ਼ੀ ਆਉਣ ਵਾਲੀ ਹੈ। ਉਹ ਯਾਰ ਤੂੰ ਸਰਕਾਰ ਦੀ ਗੱਲ ਕਰ। ਥੋੜੇ ਦਿਨਾਂ ਬਾਅਦ ਉਹਦੇ ਬੱਚਾ ਹੋਇਆ ਤਾਂ ਮੈਨੂੰ ਪੱਤਰਕਾਰ ਕਹਿੰਦੇ ਬਈ ਜੀ ਉਹਨਾਂ ਦੇ ਬੱਚਾ ਹੋਇਆ, ਤੁਹਾਡਾ ਕਿਆ ਕਹਿਣਾ? ਮੈਂ ਕਿਹਾ ਜੀ ਉਹਨਾਂ ਨੇ ਐਲਾਨ ਕੀਤਾ ਸੀ ਕਿ ਬੱਚਾ ਹੋਣਾ ਤੇ ਅੱਜ ਬੱਚਾ ਹੋਇਆ, ਮੈਂ ਉਹਨਾਂ ਨੂੰ ਵਧਾਈ ਦਿੰਦਾ। ਪਰ 2 ਸਾਲ 'ਚ ਪਹਿਲੇ ਹੀ ਐਲਾਨ ਹੈ ਜਿਹੜਾ ਉਹਨਾਂ ਦਾ ਪੂਰਾ ਹੋਇਆ, ਹੋਰ ਤਾਂ ਕੁਝ ਕੀਤਾ ਨਹੀਂ। ਤੁਸੀਂ ਤਾਂ ਮੈਨੂੰ ਦੱਸੋ, ਕਿਸੇ ਪੰਚਾਇਤ ਦੇ ਹੱਥ ਤੇ 5 ਰੁਪਏ ਨਹੀਂ ਰੱਖੇ, ਕਿਸੇ ਕਾਰਪੋਰੇਸ਼ਨ ਨੂੰ ਪੈਸੇ ਨਹੀਂ ਦਿੱਤੇ। ਔਰ ਬਾਹਰ ਕਿਸ ਤਰ੍ਹਾਂ ਕੂੜਾ ਪਿਆ ਜਲੰਧਰ ਦੇ ਵਿੱਚ। ਨਸ਼ਿਆਂ ਦੀ ਇੰਨੀ ਭਰਮਾਰ ਹੋ ਗਈ ਹੈ। ਇਹ ਕਹਿੰਦੇ ਸੀ ਅਸੀਂ ਇਨਕਲਾਬੀ ਹੈ, ਨਸ਼ਾ ਖਤਮ ਕਰ ਦਾਂਗੇ। ਇੱਥੇ ਜਲੰਧਰ ਦੇ ਵਿੱਚ ਸਭ ਤੋਂ ਬੜਾ ਇਸ਼ੂ ਹੀ ਨਸ਼ਿਆਂ ਦਾ ਹੈ। ਮਾਵਾਂ ਭੈਣਾਂ ਬੱਚੇ ਨੌਜਵਾਨ ਮੁੰਡੇ ਮੇਰੇ ਸਾਹਮਣੇ ਖੜੇ ਹੋ ਜਾਂਦੇ ਜੀ ਸਾਡਾ ਨਸ਼ਾ ਖਤਮ ਕਰੋ। ਇਸ ਤਰੀਕੇ ਦੇ ਨਾਲ ਇੱਥੇ ਇਹਨਾਂ ਦੇ ਆਪਣੇ ਲੀਡਰ ਨਸ਼ਾ ਵੇਚ ਬਕਵਾ ਰਹੇ ਹੈ, ਜਿਹਦੇ ਕਰਕੇ ਇੱਥੇ ਅਰਾਜਕਤਾ ਫੈਲੀ ਹੋਈ ਹੈ। ਲੁੱਟਾਂ ਖੋਹਾਂ ਹੋ ਰਹੀਆਂ ਇੱਥੇ, ਦੜਾ ਸੱਟਾ ਚੱਲਦਾ ਇੱਥੇ, ਲਾਟਰੀ ਦਾ ਸਿਸਟਮ ਚੱਲਦਾ। ਜਿੰਨੀਆਂ ਕੁਰੀਤੀਆਂ ਸਮਾਜ ਦੇ ਵਿੱਚ ਹੋ ਸਕਦੀਆਂ ਉਸ ਤੋਂ ਵੀ ਜ਼ਿਆਦਾ ਇੱਥੇ ਜਲੰਧਰ ਦੇ ਵਿੱਚ ਇਹਨਾਂ ਦੇ ਆਪਣੇ ਲੀਡਰਾਂ ਵੱਲੋਂ ਫੈਲਾਈਆਂ ਜਾ ਰਹੀਆਂ, ਜਿਹਦੇ ਨਾਲ ਲੋਕ ਬੜੇ ਤੰਗ ਹੈ। ਤੇ ਇਸ ਕਰਕੇ ਕਿ ਤੁਸੀਂ ਕਹਿੰਦੇ ਹੋ ਕਿ ਆਮ ਆਦਮੀ ਨੇ ਕੀ ਕੀਤਾ, ਇਹਨਾਂ ਨੇ 2 ਸਾਲ ਦੇ ਵਿੱਚ ਨੁਕਸਾਨ ਕੀਤਾ ਪੰਜਾਬ ਦਾ। 80,000 ਕਰੋੜ ਕਰਜ਼ਾ ਲੈ ਲਿਆ, 1 ਰੁਪਈਆ ਥੱਲੇ ਕਿਤੇ ਲੱਗਿਆ ਵਾ ਨਹੀਂ ਲੱਗਦਾ। ਇਸ ਕਰਕੇ ਇਹਨਾਂ ਨੇ ਸਾਡੇ ਪੈਸੇ ਜਹਾਜ਼ਾਂ ਦੇ ਧੂਏ 'ਚ ਰੋਲਤੇ। ਇਹਨਾਂ ਨੇ ਆਮ ਆਦਮੀ ਪਾਰਟੀ ਦੀ ਮਸ਼ਹੂਰੀਆਂ ਕਰਨ ਵਾਸਤੇ ਸਾਡਾ ਪੈਸਾ ਖਤਮ ਕਰਤਾ। ਇਹ ਲੋਕ ਕਿਸੇ ਤਰ੍ਹਾਂ ਵੀ ਪੰਜਾਬ ਦੇ ਪ੍ਰਸ਼ਾਸਕ ਰਾਜੇ ਜਾਂ ਮੁੱਖ ਮੰਤਰੀ ਰਹਿਣ ਦੇ ਕਾਬਿਲ ਨਹੀਂ ਹੈ। ਜਿਹੜੇ ਕਹਿੰਦੇ ਸੀ ਖੜਾਂਗੇ ਨਾ ਤੇਰੇ ਛੱਡ ਕੇ ਮੈਦਾਨ ਭੱਜ ਗਏ, ਤੁਸੀਂ ਵੀ ਪਿਛਲੀ ਇੰਟਰਵਿਊ ਦੇ ਵਿੱਚ ਇੱਕ ਜ਼ਿਕਰ ਕੀਤਾ, ਤਾਂ ਕਿਹੜੇ ਬੰਦੇ ਸੀ ਜਿਹੜੇ ਮੈਦਾਨ ਛੱਡ ਕੇ ਭੱਜ ਗਏ? ਨਹੀਂ, ਉਹ ਤਾਂ ਕਿਸੇ ਨੇ ਇਹਦੇ ਬਾਰੇ ਪੁੱਛਿਆ ਸੀ, ਚੌਧਰੀ ਬਾਰੇ। ਜਾਂ ਸਾਡੇ ਅਸਲ ਦੇ ਵਿੱਚ 2-3 ਲੀਡਰ ਜ਼ਰੂਰ ਗਏ ਹੈ, ਵਰਕਰ ਕੋਈ ਨਹੀਂ ਖੜਾ, ਲੋਕ ਉੱਥੇ ਖੜੇ ਹੈ। ਕਹਿੰਦਾ ਉਹ ਮੌਸਮ ਵਾਂਗੂ ਬਦਲ ਗਏ, ਅਸੀਂ ਰੁੱਖਾਂ ਵਾਂਗੂ ਖੜੇ ਰਹੇ। ਲੋਕ ਉਸੇ ਤਰ੍ਹਾਂ ਖੜੇ ਹੈ ਰੁੱਖਾਂ ਵਾਂਗੂ। ਲੋਕ ਪਾਰਟੀ ਦੀ ਮਦਦ ਕਰ ਰਹੇ ਹੈ। ਕਿਸੇ ਲੋਕਾਂ ਨੇ ਸਾਬਤ ਕਰਤਾ ਕਿ ਅਸੀਂ ਤੁਹਾਨੂੰ ਲੀਡਰ ਬਣਾਉਂਦੇ ਹੋ, ਤੁਸੀਂ ਸਾਨੂੰ ਵੋਟਰ ਨਹੀਂ ਬਣਾਉਂਦੇ। ਤੇ ਲੋਕ ਨੇ ਇਹ ਵੀ ਸਾਬਤ ਕਰਤਾ ਕਿ ਜੇ ਤੁਸੀਂ ਬਦਲੋਗੇ ਤਾਂ ਅਸੀਂ ਨਹੀਂ ਬਦਲਦੇ, ਅਸੀਂ ਆਪਣੀ ਪਾਰਟੀ ਔਰ ਸਮਾਜ ਔਰ ਲੋਕਾਂ ਦੀ ਬਿਹਤਰੀ ਵਾਸਤੇ ਖੜੇ ਹਾਂ। ਜਿਵੇਂ ਪੰਜਾਬ ਦੇ ਮੌਸਮ ਬਦਲ ਰਹੇ ਨੇ, ਉਵੇਂ ਜ਼ਿਕਰੀ ਸਿਆਸਤਦਾਨ ਵੀ ਬਦਲ ਰਹੇ ਨੇ। ਤੁਹਾਡੇ ਅਜ਼ੀਜ਼ ਰਹੇ ਦਲਵੀਰ ਸਿੰਘ ਗੋਲਡੀ, ਉਹ ਵੀ ਆਮ ਆਦਮੀ ਪਾਰਟੀ 'ਚ ਚਲੇ ਗਏ। ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਦੇ ਵੱਲੋਂ ਕੱਲ੍ਹ ਇੱਕ ਕੰਪੇਨ ਕਰੀ ਜਾ ਰਹੀ ਸੀ, ਕਹਿ ਰਹੇ ਸੀ ਕਿ ਦੂਜੀਆਂ ਪਾਰਟੀਆਂ ਨੂੰ ਲੀਡਰ ਹੀ ਨਹੀਂ ਮਿਲ ਰਹੇ, ਉਹ ਸਾਡੇ ਤੋਂ ਮੰਗ ਰਹੇ ਨੇ ਲੀਡਰ। ਭਗਵੰਤ ਮਾਨ ਕਹਿ ਰਿਹਾ ਸੀ ਇਹ ਕਹਿੰਦੇ ਛੱਜ ਤਾਂ ਬੋਲੇ, ਛਾਨਣੀ ਵੀ ਬੋਲੇ। ਤੁਸੀਂ ਦੱਸੋ, ਇੱਥੇ ਬਾਈ ਇਲੈਕਸ਼ਨ ਆਈ, ਇਹਨਾਂ ਨੂੰ ਬੰਦਾ ਨਹੀਂ ਮਿਲਿਆ, ਇਹਨਾਂ ਨੇ ਕਾਂਗਰਸ 'ਚੋਂ ਰਿੰਕੂ ਲਿਆ। ਉਸ ਤੋਂ ਬਾਅਦ ਹੁਣ ਫੇਰ ਰਿੰਕੂ ਇਹਨਾਂ ਨੂੰ ਛੱਡ ਕੇ ਚਲੇ ਗਿਆ, ਫੇਰ ਬੰਦਾ ਨਹੀਂ ਮਿਲਿਆ, ਇਹਨਾਂ ਨੇ ਅਕਾਲੀਆਂ 'ਚੋਂ ਟੀਨੂ ਲਿਆ। ਆ ਹੁਸ਼ਿਆਰਪੁਰ ਦੇ ਵਿੱਚ ਇਹ ਚੱਬੇਵਾਲ ਨੂੰ ਕਾਂਗਰਸ 'ਚੋਂ ਲਿਆ ਕੇ ਖੜਾ ਕੀਤਾ ਹੈ।
ਫਤਿਹਗੜ੍ਹ ਸਾਹਿਬ ਦੇ ਵਿੱਚ ਕਾਂਗਰਸ ਚੋਂ ਜੀਪੀ ਨੂੰ ਜਾ ਕੇ ਖੜਾ ਕੀਤਾ ਹੈ। ਮੈਂ ਪੁੱਛਣਾ ਚਾਹੁੰਦਾ ਹਾਂ ਕਿ ਬੰਦੇ ਤਾਂ ਤੁਹਾਨੂੰ ਨਹੀਂ ਮਿਲ ਰਹੇ, ਪਰ ਮੈਂ ਇਹ ਵੀ ਪੁੱਛਣਾ ਚਾਹੁੰਦਾ ਕਿ ਜਿਹੜੇ ਇਨਕਲਾਬ ਦੇ ਨਾਅਰੇ ਥੱਲੇ ਨੌਜਵਾਨ ਆਏ ਸੀ ਤੁਹਾਡੇ ਕੋਲ, ਜਿਨ੍ਹਾਂ ਨੇ ਆਪਣੇ ਘਰ ਦਾ ਦਾਅ 'ਤੇ ਲਾਤੇ, ਜਿਨ੍ਹਾਂ ਨੇ ਆਪਣੀ ਸਾਰਾ ਕੁਝ ਦਾਅ 'ਤੇ ਲਾ ਕੇ ਪਾਰਟੀ ਨੂੰ ਇਹ ਸਮਝ ਕੇ ਤਗੜਾ ਕੀਤਾ ਕਿ ਤੁਸੀਂ ਇਨਕਲਾਬੀ ਹੋ, ਉਹਨਾਂ ਨੂੰ ਕਿਉਂ ਨਹੀਂ ਟਿਕਟ? ਕਿਉਂ ਨੌਜਵਾਨਾਂ ਨੂੰ ਤੁਸੀਂ ਬਰਗਲਾ ਕੇ ਪਿੱਛੇ ਤਾਂ ਲਾਇਆ, ਲੇਕਿਨ ਟਿਕਟਾਂ ਨਹੀਂ? ਟਿਕਟਾਂ ਤੁਸੀਂ ਫੇਰ ਬਾਹਰ ਤੋਂ ਲਿਆ ਕੇ ਦਿੰਦੇ ਹੋ। ਤੁਸੀਂ ਪਹਿਲਾਂ ਕਹਿੰਦੇ ਸੀ ਅਸੀਂ ਤਾਂ ਫੜੀ ਵਾਲੇ ਨੂੰ ਵੀ ਐਮਐਲਏ ਮੰਤਰੀ ਬਣਾ ਦਿੰਦੇ, ਹੁਣ ਕਿਉਂ ਨਹੀਂ ਦਿੱਤੀ ਉਹਨਾਂ ਨੂੰ ਟਿਕਟਾਂ ਜਿਹੜੇ ਤੁਹਾਡੇ ਪਿੱਛੇ ਲੱਗੇ ਹੋਏ ਸੀ? ਇਹਨਾਂ ਦੀਆਂ ਇਹ ਕਹਿੰਦੇ ਸੀ ਅਸੀਂ ਕਿਸੇ ਨਾਲ ਅਲਾਇੰਸ ਨਹੀਂ ਕਰਦੇ, ਹੁਣ ਕਾਂਗਰਸ ਨਾਲ ਵੀ ਕੀਤਾ ਹੋਇਆ, ਇਹ ਇੰਡੀਆ ਅਲਾਇੰਸ ਵਿੱਚ ਵੀ ਹੈਗੇ। ਇਹ ਕਹਿੰਦੇ ਸੀ ਅਸੀਂ ਬਾਹਰੋਂ ਬੰਦਾ ਨਹੀਂ ਲਿਆਉਂਦੇ, ਇਹ ਕਹਿੰਦੇ ਸੀ ਅਸੀਂ ਵੀਆਈਪੀ ਕਲਚਰ ਖਤਮ ਕਰ ਦਾਂਗੇ, ਇਹ ਕਹਿੰਦੇ ਜੀ ਅਸੀਂ ਕਰਪਸ਼ਨ ਨਹੀਂ ਕਰਾਂਗੇ। ਇੱਥੇ ਦੁਨੀਆ ਭਰ ਦੀ ਕਰਪਸ਼ਨ ਹੋ ਰਹੀ, ਦੁਨੀਆ ਭਰ ਦੇ ਨਸ਼ੇ ਵਿਕ ਰਹੇ। ਕਿਹੜੀ ਆਈਡੀਓਲੋਜੀ ਪਰ ਭਗਵੰਤ ਮਾਨ ਖੜਾ ਹੈ? ਕਰ ਕਿਆ ਰਿਹਾ ਹੈ? ਮੈਂ ਪਹਿਲਾਂ ਕਿਹਾ ਸੀ ਸ਼ਰਾਬੀ ਨੂੰ ਤਾਂ ਕੋਈ ਨਿਆਣਾ ਨਹੀਂ ਫੜਾਉਂਦਾ, ਆਪਾਂ ਪੰਜਾਬ ਸਾਂਭੀ ਜਾਂਦੇ ਹਾਂ। ਤੇ ਅੱਜ ਪੰਜਾਬ ਦਾ ਇੰਨਾ ਬੜਾ ਨੁਕਸਾਨ ਹੋ ਗਿਆ, ਪਿਛਲੇ 2 ਸਾਲ ਕਾਲੇ ਅੱਖਰਾਂ 'ਚ ਲਿਖਣ ਵਾਲੇ ਸਾਲ ਬਣ ਗਏ ਆ। ਤੇ ਜੇ ਇਹ ਹੋਰ ਥੋੜੀ ਦੇਰ ਰਹਿ ਗਏ ਤਾਂ ਇਹ ਪੰਜਾਬ ਨੂੰ ਬਿਲਕੁਲ ਮਲੀਆ ਮੇਟ ਕਰ ਦੇਣਗੇ। ਮੈਂ ਇਹ ਦੱਸ ਰਿਹਾ ਤੁਹਾਨੂੰ ਕਿ ਆਹ 4 ਤਰੀਕ ਲੰਘਣੀ ਹੈ ਜੀ, 2 ਮਹੀਨੇ ਦੇ ਵਿੱਚ ਇਹ ਜਿਹੜੀ ਸਰਕਾਰ ਹੈ ਚਲਦੀ ਹੋ ਜਾਣੀ ਹੈ, ਗਿਰ ਜਾਣੀ ਹੈ। ਪੰਜਾਬ ਦੇ ਪੁੱਤਾਂ ਦੇ ਉੱਪਰ ਐਨਐਸਏ ਲੱਗ ਗਈ, ਪੰਜਾਬ ਦੇ ਪੁੱਤਾਂ ਨੂੰ ਡਿਬਰੂਗੜ੍ਹ ਦੇ ਵਿੱਚ ਭੇਜ ਦਿੱਤਾ ਗਿਆ, ਜੇਲ੍ਹਾਂ ਭਰ ਦਿੱਤੀਆਂ ਗਈਆਂ ਲਗਾਤਾਰ। ਮਾਹੌਲ ਫਿਰ ਉਹੀ 84 ਤੋਂ ਲੈ ਕੇ 95 ਤੱਕ ਦਾ ਜੋ ਦੌਰ ਪੰਜਾਬ ਨੇ ਦੇਖਿਆ ਉਹ ਸਾਹਮਣੇ ਹੂ ਖੜਾ ਕਰ ਦਿੱਤਾ। ਉਸ ਮਾਹੌਲ ਦੇ ਵਿੱਚੋਂ ਕਿਵੇਂ ਗੁਜ਼ਰੇ ਪੰਜਾਬ ਦੇ ਲੋਕ? ਸੱਚੀ ਮੁੱਚੀ ਇਹਨਾਂ ਨੂੰ ਸੱਚੇ ਸਮਝ ਕੇ ਗੱਲਾਂ ਵਿੱਚ ਆ ਗਏ। ਇਹਨਾਂ ਨੇ ਲੋਕਾਂ ਨੂੰ ਬੜਾ ਭਾਰੀ ਧੋਖਾ ਦਿੱਤਾ ਹੈ। ਕਿਸਾਨੀ ਨੂੰ ਇਹ ਕਹਿੰਦਾ ਜੀ ਮੈਂ ਕਿਸਾਨ ਦਾ ਪੁੱਤ ਹੈ, ਤੁਸੀਂ ਮੈਨੂੰ ਜਿਤਾਓ। ਜਿੰਨਾ ਕਿਸਾਨੀ ਦਾ ਨੁਕਸਾਨ ਭਗਵੰਤ ਮਾਨ ਨੇ ਕੀਤਾ ਕਦੇ ਕਿਸੇ ਨੇ ਨਹੀਂ ਕੀਤਾ। 12,000 ਮੁਆਵਜ਼ਾ ਹੁੰਦਾ ਸੀ, ਮੈਂ 2-3 ਮਹੀਨੇ ਮੁੱਖ ਮੰਤਰੀ ਰਿਹਾ, 17,000 ਕਰਕੇ 17,000 ਦਾ ਜਿੰਨਾ ਨਰਮਾ ਮਾਲ ਵਿੱਚ ਖਰਾਬ ਹੋਇਆ ਸੀ ਸਭ ਨੂੰ ਮੁਆਵਜ਼ਾ 17,000 ਪਲੱਸ 10% ਉਹਨਾਂ ਦੇ ਚੋਗਿਆਂ ਨੂੰ ਲੇਬਰ ਨੂੰ ਵੀ ਦਿੱਤਾ। ਤੇ ਇਸ ਬੰਦੇ ਨੇ ਕਿਹਾ ਸੀ ਮੈਂ ਮੁਰਗੀਆਂ ਦੇ ਵੀ ਦੇਵਾਂਗਾ, ਆਂਡਿਆਂ ਦੇ ਵੀ ਦੇਵਾਂਗਾ। 5 ਰੁਪਏ ਕਿਸੇ ਦੇ ਹੱਥ ਤੇ ਮੁਆਵਜ਼ਾ ਨਹੀਂ ਰੱਖਿਆ। ਮੁਆਵਜ਼ਾ 17,000 ਤੋਂ ਘਟਾ ਕੇ 6700 ਕਰਤਾ। ਕਿਸਾਨਾਂ ਦੀ ਉਹ ਕਟਾਈ ਕੀਤੀ ਹੈ ਇਹਨੇ। ਹਰਿਆਣੇ 'ਚੋਂ ਆ ਕੇ ਇੱਧਰ ਗੋਲੀਆਂ ਚਲਾਈਆਂ, ਸਾਡੇ ਕਿਸਾਨ ਮਾਰਿਆ ਗਿਆ, ਸਾਡੇ ਉੱਥੇ ਨੌਜਵਾਨ ਔਰ ਕਿਸਾਨ ਫੱਟੜ ਹੋਏ, ਕਿਸੇ ਤੇ ਇਹਨੇ ਕੋਈ ਕਾਰਵਾਈ ਨਹੀਂ ਕੀਤੀ। ਸਿੱਖੀ ਦੇ ਖਿਲਾਫ ਇਹ ਕਹਿੰਦਾ ਸੀ ਮੈਂ ਸਿੱਖ ਹਾਂ। ਇਹਨੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਗ੍ਰੰਥੀ ਦੱਸਿਆ। ਇਹਨੇ ਐਸਜੀਪੀਸੀ ਦਾ ਐਕਟ ਅਮੈਂਡ ਕੀਤਾ ਜਿਹੜਾ ਅੱਜ ਤੱਕ ਨਾ ਕਾਂਗਰਸ ਕਰ ਸਕੀ, ਨਾ ਬੀਜੇਪੀ ਕਰ ਸਕੀ, ਨਾ ਅੰਗਰੇਜ਼ ਕਰ ਸਕੇ। ਔਰ ਇਹ ਸੰਧੀ ਸੀ ਕਿ ਐਸਜੀਪੀਸੀ ਦਾ ਜਿਹੜਾ 1925 ਦਾ ਸਿੱਖ ਐਕਟ ਹੈ ਉਹਨੂੰ ਤੁਸੀਂ ਅਮੈਂਡ ਨਹੀਂ ਕਰ ਸਕਦੇ ਬਿਨਾਂ ਕੌਨਫੀਡੈਂਸ ਲਏ ਵੇ ਐਸਜੀਪੀਸੀ ਨੂੰ ਜਾਂ ਸਿੱਖ ਕੌਮ ਨੂੰ। ਇਸ ਨੇ ਲੋਕਾਂ ਦੇ ਨਾਲ ਗਰਦਾਰੀ ਕੀਤੀ, ਸਿੱਖਾਂ ਦੇ ਨਾਲ। ਸਿੱਖਾਂ ਦੇ ਕਾਨੂੰਨ ਨੂੰ ਇਹਨੇ ਅਮੈਂਡ ਕੀਤਾ। ਅਜਿਹੇ ਬੰਦੇ ਨੂੰ ਕਿਆ ਰਗੜ ਕੇ ਫੋੜੇ ਪਰ ਲਾਣਾ? ਕਿੱਧਰ ਦਾ ਇਹ ਸਿੱਖ ਹੈ, ਕਿੱਧਰ ਦਾ ਇਹ ਕਿਸਾਨ ਹੈ? ਇਹ ਦੁਸ਼ਮਣ ਹੈ ਇਹਨਾਂ ਜਮਾਤਾਂ ਦਾ। ਇਸ ਬੰਦੇ ਦਾ ਕਿਆ ਦੀਨ ਧਨ ਮੈਨੂੰ ਨਹੀਂ ਪਤਾ, ਲੇਕਿਨ ਇਹ ਸਿੱਖ ਨਹੀਂ ਹੈ, ਇਹ ਕਿਸਾਨ ਨਹੀਂ ਹੈ, ਇਹ ਪੰਜਾਬ ਵਿਰੋਧੀ ਬੰਦਾ ਹੈ। ਤੁਸੀਂ ਕਹਿ ਰਹੇ ਹੋ ਕਿ ਸਿੱਖ ਨਹੀਂ, ਕਿਸਾਨ ਨਹੀਂ, ਪਰ ਮੁੱਖ ਮੰਤਰੀ ਸਾਹਿਬ ਤਾਂ ਇਹ ਕਹਿੰਦੇ ਕਿ ਅਸੀਂ ਰਾਤ ਨੂੰ 2-2 ਵਜੇ ਤੱਕ ਮੀਟਿੰਗਾਂ ਕਰਵਾਉਂਦੇ ਰਹੇ ਹਾਂ ਕਿਸਾਨਾਂ ਦੀਆਂ। ਅੱਜ ਤੱਕ ਕਿਹੜਾ ਮੁੱਖ ਮੰਤਰੀ ਜਿਹੜਾ ਰਾਤ ਨੂੰ 2-2 ਵਜੇ ਤੱਕ ਉੱਠਦਾ ਰਿਹਾ? ਹਾਲਾਂਕਿ ਅਸੀਂ ਤੁਹਾਨੂੰ ਦੇਖਦੇ ਰਹੇ ਹਾਂ, ਤੁਸੀਂ ਚੱਲਦੇ ਫਿਰਦੇ ਰਹੇ ਹੋਗੇ। ਉਹ ਕਹਿੰਦਾ ਜੀ ਮੈਂ ਵਕੀਲ ਬਣਿਆ, ਇਹੀ ਕਹਿੰਦਾ ਕਿਸਾਨਾਂ ਦਾ। ਇਹੋ ਜਿਹੇ ਮਾੜੇ ਵਕੀਲ ਤੇ ਕਿਆ ਕਰਾਉਣਾ ਹੈ ਜਿਹੜਾ ਸਾਰੇ ਕੇਸ ਹਾਰ ਜਾਵੇ? ਉਹ ਇਹੋ ਜਿਹੇ ਵਕੀਲ ਨੂੰ ਕਰਨਾ ਚਾਹੀਦਾ। ਅਜਿਹੇ ਮੀਡੀਏਟਰ, ਇਹੋ ਜਿਹੇ ਲੀਡਰ ਤੋਂ ਕਿਆ ਕਰਾਉਣਾ ਜਿਹੜਾ ਆਪਣੇ ਬੰਦਿਆਂ ਪਰ ਤਾਂ ਚਲਵਾਵੇ ਗੋਲੀਆਂ, ਉਹਨਾਂ ਨੂੰ ਕਰੇ ਫੱਟੜ, ਉਹਨਾਂ ਪਰ ਅਥਰੂ ਗੈਸ ਚੱਲੇ ਤੇ ਦੂਜਿਆਂ ਤੇ ਕੋਈ ਕਾਰਵਾਈ ਨਾ ਬਾਈ ਨਾ ਕਰੇ। ਜਿਹੜਾ ਜਲੰਧਰ ਸੀਟ ਆ ਇਸ ਨੂੰ ਕਾਫੀ ਹੌਟ ਸੀਟ ਮੰਨਿਆ ਗਿਆ। ਜਦੋਂ ਬਾਈ ਇਲੈਕਸ਼ਨ ਹੋਈ ਉਦੋਂ ਚੌਧਰੀ ਪਰਿਵਾਰ ਤੁਹਾਡੇ ਨਾਲ ਹਿੱਕ ਠੋਕ ਕੇ ਖੜਾ ਸੀ, ਚੌਧਰੀ ਪਰਿਵਾਰ ਨੂੰ ਟਿਕਟ ਦਿੱਤੀ ਗਈ। ਇਸ ਵਾਰ ਜਿਹੜਾ ਕਿ ਉਹ ਵੀ ਬਦਲ ਚੁੱਕੇ ਨੇ। ਇਹ ਚੌਧਰੀ ਪਰਿਵਾਰ ਦੇ ਨਾਲ ਮੈਂ ਖੜਾ ਸੀ ਹਿੱਕ ਠੋਕ ਕੇ ਜਦੋਂ ਉਹਨਾਂ ਨੂੰ ਟਿਕਟ ਮਿਲੀ। ਮੌਕੇ ਦੀ ਸਰਕਾਰ ਨੂੰ ਕਿਵੇਂ ਦੇਖਦੇ ਹੋ? ਜਿਹੜੇ ਵੱਡੇ ਵਾਅਦੇ ਗਰੰਟੀਆਂ ਦੇ ਕੇ ਸਰਕਾਰ ਆਈ, ਉਹ ਗਰੰਟੀਆਂ ਦੇ ਵਿੱਚੋਂ ਕਿੰਨੀਆਂ ਗਰੰਟੀਆਂ ਪੂਰੀਆਂ ਹੋਈਆਂ? ਕਿਉਂਕਿ ਤੁਸੀਂ ਇੱਕ ਚੋਣ ਕੰਪੇਨ ਕਰ ਰਹੇ ਹੋ, ਲੋਕਾਂ ਦੇ ਵਿੱਚ ਵਿਚਰਦੇ ਹੋ। 26 ਜਨਵਰੀ ਦਾ ਤੇ 15 ਅਗਸਤ ਦਾ ਇੱਕ ਐਸਾ ਦਿਨ ਹੁੰਦਾ ਸੰਵਿਧਾਨ ਦਾ ਜਦੋਂ ਮੁੱਖ ਮੰਤਰੀ ਸਟੇਜ ਤੇ ਖੜ ਕੇ ਆਪਣੀਆਂ ਸਰਕਾਰ ਦੀਆਂ ਉਪਲਬਧੀਆਂ ਗਿਣਾਉਂਦਾ ਹੈ। ਪਰ ਮੁੱਖ ਮੰਤਰੀ ਕੋਲ ਕੋਈ ਸਰਕਾਰ ਦੀ ਉਪਲਬਧੀ ਗਿਣਾਉਣ ਨੂੰ ਹੈ ਹੀ ਨਹੀਂ ਸੀ, ਉਹ ਆਪਣੀ ਉਪਲਬਧੀ ਗਿਣਾਉਣ ਲੱਗ ਗਿਆ।
ਕਹਿੰਦਾ ਜੀ ਮੇਰੇ ਖੁਸ਼ੀ ਆਉਣ ਵਾਲੀ ਹੈ। ਉਹ ਯਾਰ ਤੂੰ ਸਰਕਾਰ ਦੀ ਗੱਲ ਕਰ। ਥੋੜੇ ਦਿਨਾਂ ਬਾਅਦ ਉਹਦੇ ਬੱਚਾ ਹੋਇਆ ਤਾਂ ਮੈਨੂੰ ਪੱਤਰਕਾਰ ਕਹਿੰਦੇ ਬਈ ਜੀ ਉਹਨਾਂ ਦੇ ਬੱਚਾ ਹੋਇਆ, ਤੁਹਾਡਾ ਕੀ ਕਹਿਣਾ? ਮੈਂ ਕਿਹਾ ਜੀ ਉਹਨਾਂ ਨੇ ਐਲਾਨ ਕੀਤਾ ਸੀ ਕਿ ਬੱਚਾ ਹੋਣਾ ਹੈ ਤੇ ਅੱਜ ਬੱਚਾ ਹੋਇਆ। ਮੈਂ ਉਹਨਾਂ ਨੂੰ ਵਧਾਈ ਦਿੰਦਾ, ਪਰ 2 ਸਾਲ ਤੋਂ ਪਹਿਲੇ ਹੀ ਐਲਾਨ ਹੈ ਜਿਹੜਾ ਉਹਨਾਂ ਦਾ ਪੂਰਾ ਹੋਇਆ, ਹੋਰ ਤਾਂ ਕੁਝ ਕੀਤਾ ਨਹੀਂ। ਕਿ ਤੁਸੀਂ ਕਹਿੰਦੇ ਹੋ ਕਿ ਆਮ ਆਦਮੀ ਨੇ ਕੀ ਕੀਤਾ? ਇਹਨਾਂ ਨੇ 2 ਸਾਲ ਦੇ ਵਿੱਚ ਨੁਕਸਾਨ ਕੀਤਾ ਪੰਜਾਬ ਦਾ। 80,000 ਕਰੋੜ ਕਰਜ਼ਾ ਲੈ ਲਿਆ, 1 ਰੁਪਈਆ ਥੱਲੇ ਕਿਤੇ ਲੱਗਿਆ ਵਾ ਨਹੀਂ ਲੱਗਦਾ। ਇਸ ਕਰਕੇ ਇਹਨਾਂ ਨੇ ਸਾਡੇ ਪੈਸੇ ਜਹਾਜ਼ਾਂ ਦੇ ਧੂਏ 'ਚ ਰੋਲਤੇ। ਇਹਨਾਂ ਨੇ ਆਮ ਆਦਮੀ ਪਾਰਟੀ ਦੀ ਮਸ਼ਹੂਰੀਆਂ ਕਰਨ ਵਾਸਤੇ ਸਾਡਾ ਪੈਸਾ ਖਤਮ ਕਰਤਾ। ਇਹ ਲੋਕ ਕਿਸੇ ਤਰ੍ਹਾਂ ਵੀ ਪੰਜਾਬ ਦੇ ਪ੍ਰਸ਼ਾਸਕ ਰਾਜੇ ਜਾਂ ਮੁੱਖ ਮੰਤਰੀ ਰਹਿਣ ਦੇ ਕਾਬਿਲ ਨਹੀਂ ਹੈ। ਜਿਹੜੇ ਕਹਿੰਦੇ ਸੀ ਖੜਾਂਗੇ ਨਾ ਤੇਰੇ ਛੱਡ ਕੇ ਮੈਦਾਨ ਭੱਜ ਗਏ, ਤੁਸੀਂ ਵੀ ਪਿਛਲੀ ਇੰਟਰਵਿਊ ਦੇ ਵਿੱਚ ਇੱਕ ਜ਼ਿਕਰ ਕੀਤਾ, ਉਹ ਕਿਹੜੇ ਬੰਦੇ ਸੀ ਜਿਹੜੇ ਮੈਦਾਨ ਛੱਡ ਕੇ ਭੱਜ ਗਏ? ਮੌਸਮ ਵਾਂਗੂ ਬਦਲ ਗਏ, ਅਸੀਂ ਰੁੱਖਾਂ ਵਾਂਗੂ ਖੜੇ ਰਹੇ। ਲੋਕ ਉਸੇ ਤਰ੍ਹਾਂ ਖੜੇ ਆ ਰੁੱਖਾਂ ਵਾਂਗੂ, ਲੋਕ ਪਾਰਟੀ ਦੀ ਮਦਦ ਕਰ ਰਹੇ ਆ। ਜਿਵੇਂ ਪੰਜਾਬ ਦੇ ਮੌਸਮ ਬਦਲ ਰਹੇ ਨੇ, ਉਵੇਂ ਜ਼ਿਕਰੀ ਸਿਆਸਤਦਾਨ ਵੀ ਬਦਲ ਰਹੇ ਨੇ। ਤੁਹਾਡੇ ਅਜ਼ੀਜ਼ ਰਹੇ ਦਲਵੀਰ ਸਿੰਘ ਗੋਲਡੀ, ਉਹ ਵੀ ਆਮ ਆਦਮੀ ਪਾਰਟੀ 'ਚ ਚਲੇ ਗਏ। ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਦੇ ਵੱਲੋਂ ਕੱਲ ਇੱਕ ਕੰਪੇਨ ਕਰੀ ਜਾ ਰਹੀ ਸੀ, ਕਹਿ ਰਹੇ ਸੀ ਕਿ ਦੂਜੀਆਂ ਪਾਰਟੀਆਂ ਨੂੰ ਲੀਡਰ ਹੀ ਨਹੀਂ ਮਿਲ ਰਹੇ, ਉਹ ਸਾਡੇ ਤੋਂ ਮੰਗ ਰਹੇ ਨੇ ਲੀਡਰ। ਕਹਿੰਦੇ ਛੱਜ ਤਾਂ ਬੋਲੇ, ਛਾਨਣੇ ਵੀ ਬੋਲੇ। ਤੁਸੀਂ ਦੱਸੋ, ਇੱਥੇ ਬਾਈ ਇਲੈਕਸ਼ਨ ਆਈ, ਇਹਨਾਂ ਨੂੰ ਬੰਦਾ ਨਹੀਂ ਮਿਲਿਆ, ਇਹਨਾਂ ਨੇ ਕਾਂਗਰਸ ਚੋਂ ਰਿੰਕੂ ਲਿਆ। ਉਸ ਤੋਂ ਬਾਅਦ ਹੁਣ ਫੇਰ ਰਿੰਕੂ ਇਹਨਾਂ ਨੂੰ ਛੱਡ ਕੇ ਚਲੇ ਗਿਆ, ਫੇਰ ਬੰਦਾ ਨਹੀਂ ਮਿਲਿਆ, ਇਹਨਾਂ ਨੇ ਅਕਾਲੀਆਂ ਚੋਂ ਲਿਆ। ਮੈਂ ਪਹਿਲਾਂ ਕਿਹਾ ਸੀ ਸ਼ਰਾਬੀ ਨੂੰ ਤਾਂ ਕੋਈ ਨਿਆਣਾ ਨਹੀਂ ਫੜਾਉਂਦਾ, ਆਪਾਂ ਪੰਜਾਬ ਸਾਂਭੀ ਜਾਂਦੇ ਆ। ਤੇ ਅੱਜ ਪੰਜਾਬ ਦਾ ਇੰਨਾ ਬੜਾ ਨੁਕਸਾਨ ਹੋ ਗਿਆ। ਪਿਛਲੇ 2 ਸਾਲ ਕਾਲੇ ਅੱਖਰਾਂ 'ਚ ਲਿਖਣ ਵਾਲੇ ਸਾਲ ਬਣ ਗਏ ਆ, ਤੇ ਜੇ ਇਹ ਹੋਰ ਥੋੜੀ ਦੇਰ ਰਹਿ ਗਏ ਤਾਂ ਇਹ ਪੰਜਾਬ ਨੂੰ ਬਿਲਕੁਲ ਮਲੀਆ ਮੀਟ ਕਰ ਦੇਣਗੇ। ਇਹਨਾਂ ਨੇ ਲੋਕਾਂ ਨੂੰ ਬੜਾ ਭਾਰੀ ਧੋਖਾ ਦਿੱਤਾ ਹੈ। ਕਿਸਾਨੀ ਨੂੰ ਇਹ ਕਹਿੰਦਾ ਜੀ ਮੈਂ ਕਿਸਾਨ ਦਾ ਪੁੱਤ, ਤੁਸੀਂ ਮੈਨੂੰ ਜਿਤਾਓ। ਜਿੰਨਾ ਕਿਸਾਨੀ ਦਾ ਨੁਕਸਾਨ ਭਗਵੰਤ ਮਾਨ ਨੇ ਕੀਤਾ, ਕਦੇ ਕਿਸੇ ਨੇ ਨਹੀਂ ਕੀਤਾ। ਤੇ ਇਸ ਬੰਦੇ ਨੇ ਕਿਹਾ ਸੀ ਮੈਂ ਮੁਰਗੀਆਂ ਦੇ ਵੀ ਦੇਵਾਂਗਾ, ਆਂਡਿਆਂ ਦੇ ਵੀ ਦੇਵਾਂਗਾ। 5 ਰੁਪਏ ਕਿਸੇ ਦੇ ਹੱਥ ਦੇ ਮੁਆਵਜ਼ਾ ਨਹੀਂ ਰੱਖਿਆ। ਮੁਆਵਜ਼ਾ 17,000 ਤੋਂ ਘਟਾ ਕੇ 6700 ਕਰਤਾ। ਸਿੱਖੀ ਦੇ ਖਿਲਾਫ ਇਹ ਕਹਿੰਦਾ ਸੀ ਮੈਂ ਸਿੱਖ ਹਾਂ। ਇਹਨੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਗ੍ਰੰਥੀ ਦੱਸਿਆ। ਸਿੱਖਾਂ ਦੇ ਕਾਨੂੰਨ ਨੂੰ ਇਹਨੇ ਅਮੈਂਡ ਕੀਤਾ। ਅਜਿਹੇ ਬੰਦੇ ਨੂੰ ਕਿਆ ਰਗੜ ਕੇ ਫੋੜੇ ਪਰ ਲਾਣਾ? ਕਿੱਧਰ ਦਾ ਇਹ ਸਿੱਖ ਹੈ? ਸਿਰ ਤੇ ਤਾਜ ਵੇਖਣ ਨੂੰ ਜਵਾਨਾ ਰੁਕ ਗਿਆ ਏ, ਫਿਰ ਉਹੀ ਪਰਵਾਜ਼ ਵੇਖਣ ਨੂੰ। ਤਾਂ ਵਾਕਈ ਜਿਹੜਾ ਕਿ ਜਵਾਨਾ ਇੱਕ ਸਮੇਂ ਦੇ ਲਈ ਰੁਕ ਗਿਆ ਸੀ ਕਿ ਸਰਦਾਰ ਚਰਨਜੀਤ ਸਿੰਘ ਚੰਨੀ ਜਿਹੜੇ ਕਿ ਸਾਬਕਾ ਮੁੱਖ ਮੰਤਰੀ ਨੇ, ਫਿਰ ਕਦੋਂ ਲੋਕਾਂ ਦੇ ਵਿੱਚ ਵਿਚਰਨਗੇ, ਕਦੋਂ ਜਿਹੜਾ ਕਿ ਸਾਡੇ ਮੁੱਦਿਆਂ ਦੀ ਗੱਲ ਕਰਨਗੇ। ਤਾਂ ਸਾਡੇ ਨਾਲ ਅੱਜ ਸਾਬਕਾ CM ਮੌਜੂਦ ਨੇ। ਚੰਨੀ ਸਾਹਿਬ ਬਹੁਤ ਸਵਾਗਤ ਆ। ਵਾਹਿਗੁਰੂ ਜੀ ਕਾ ਖਾਲਸਾ। ਧੰਨਵਾਦ। ਜਿਵੇਂ ਮੈਂ ਸ਼ੁਰੂਆਤ ਦੇ ਵਿੱਚ ਕਿਹਾ ਕਿ ਕਲੇਜੇ ਤੀਰ ਵੇਖਣ ਨੂੰ, ਸਿਰ ਤੇ ਤਾਜ ਵੇਖਣ ਨੂੰ ਜਵਾਨਾ ਰੁਕ ਗਿਆ ਏ, ਫਿਰ ਉਹੀ ਪਰਵਾਜ਼ ਵੇਖਣ ਨੂੰ। ਵਾਕਈ ਜਵਾਨਾ ਰੁਕ ਗਿਆ ਸੀ ਇੱਕ ਸਮੇਂ ਦੇ ਲਈ। ਪਰਮਾਤਮਾ ਦੀ ਮੌਜ ਹੁੰਦੀ ਹੈ, ਉਹ ਜਿੱਥੇ ਰੱਖਦਾ ਉੱਥੇ ਬੰਦੇ ਨੂੰ ਰਹਿਣਾ ਚਾਹੀਦਾ। ਤਾਂ ਇੱਕ ਵਾਰ ਜ਼ਰੂਰ ਹਾਰ ਦੇ ਕਾਰਨ ਔਰ ਕੰਮ ਨਹੀਂ ਸੀ ਲੋਕਾਂ ਵਾਸਤੇ, ਲੇਕਿਨ ਮੈਂ ਫਿਰ ਵੀ ਲੋਕਾਂ 'ਚ ਵਿਚਰਦਾ ਰਿਹਾ। ਤੇ ਅੱਜ ਫਿਰ ਮੌਕਾ ਲੋਕ ਔਰ ਪਰਮਾਤਮਾ ਵੱਲੋਂ ਦਿੱਤਾ ਜਾ ਰਿਹਾ। ਤੇ ਇਲੈਕਸ਼ਨ ਦਾ ਟਿਕਟ ਮਿਲਿਆ, ਜਲੰਧਰ ਵਿੱਚ ਆਇਆ। ਵੱਡਾ ਉਤਸ਼ਾਹ ਜਿਹੜਾ ਹੈ ਲੋਕਾਂ ਦਾ ਦੇਖਣ ਨੂੰ ਮਿਲ ਰਿਹਾ ਇੱਥੇ। ਤੇ ਲੋਕ ਆਪ ਉਮੜ ਕੇ ਮੀਟਿੰਗਾਂ ਕਰਾ ਰਹੇ। ਮੇਰੀ ਇਲੈਕਸ਼ਨ ਲੋਕ ਹੀ ਚਲਾ ਰਹੇ ਆ, ਮੈਂ ਨਹੀਂ ਚਲਾ ਰਿਹਾ। ਤੇ ਵੱਡੇ ਪੱਧਰ ਤੇ ਮੈਨੂੰ ਰੁਝਾਨ ਦਿਖ ਰਿਹਾ। ਚੰਨੀ ਸਾਹਿਬ, ਜਿਹੜਾ ਜਲੰਧਰ ਸੀਟ ਆ, ਇਸ ਨੂੰ ਕਾਫੀ ਹੌਟ ਸੀਟ ਮੰਨਿਆ ਗਿਆ। ਜਦੋਂ ਬਾਈ ਇਲੈਕਸ਼ਨ ਹੋਈ ਉਦੋਂ ਚੌਧਰੀ ਪਰਿਵਾਰ ਤੁਹਾਡੇ ਨਾਲ ਹਿੱਕ ਠੋਕ ਕੇ ਖੜਾ ਸੀ। ਚੌਧਰੀ ਪਰਿਵਾਰ ਨੂੰ ਟਿਕਟ ਦਿੱਤੀ ਗਈ। ਇਸ ਵਾਰ ਜਿਹੜਾ ਕਿ ਉਹ ਵੀ ਬਦਲ ਚੁੱਕੇ ਨੇ। ਨਹੀਂ, ਚੌਧਰੀ ਪਰਿਵਾਰ ਦੇ ਨਾਲ ਮੈਂ ਖੜਾ ਸੀ ਇੱਕ ਠੋਕ ਕੇ। ਜਦੋਂ ਉਹਨਾਂ ਨੂੰ ਟਿਕਟ ਮਿਲੀ ਤਾਂ ਉਹਨਾਂ ਨੇ ਮੈਨੂੰ ਕਿਹਾ ਸੀ ਕਿ ਅਸੀਂ ਤੁਹਾਡੇ ਘਰ ਆਉਣਾ ਹੈ ਤੁਹਾਨੂੰ ਕਹਿਣ ਵਾਸਤੇ। ਮੈਂ ਕਿਹਾ ਵੀ ਤੁਹਾਨੂੰ ਆਉਣ ਦੀ ਕੀ ਲੋੜ ਹੈ, ਤੁਹਾਨੂੰ ਪਾਰਟੀ ਨੇ ਟਿਕਟ ਦੇ ਦਿੱਤੀ, ਮੈਂ ਆ ਰਿਹਾ। ਤੇ ਮੈਂ ਇੱਥੇ ਆ ਕੇ ਉਹਨਾਂ ਦੀ ਪੂਰੀ ਮਦਦ ਕੀਤੀ। ਲੇਕਿਨ ਉਹ ਕਿਸੇ ਮੈਨੂੰ ਇਹ ਲੱਗਦਾ ਕਿ ਉਹ ਸਿਰਫ ਇੰਨਾ ਹੀ ਚਾਹੁੰਦੇ ਕਿ ਉਹਨਾਂ ਦੇ ਪਰਿਵਾਰ ਵਿੱਚ ਹੀ ਸਭ ਕੁਝ ਰਹੇ। ਉਹਨਾਂ ਦੇ ਪਰਿਵਾਰ 'ਚ ਇੱਕ MLA ਹੈਗਾ ਤੇ MP ਵੀ ਪਹਿਲਾਂ ਰਿਹਾ ਤੇ ਹੁਣ ਮਾਤਾ ਜੀ ਬਜ਼ੁਰਗ ਵੀ ਹੋ ਗਏ ਆ। ਸੋ ਜ਼ਰੂਰੀ ਨਹੀਂ ਸੀ ਕਿ ਉਹਨਾਂ ਨੂੰ ਟਿਕਟ ਮਿਲਦਾ। ਉਹਨਾਂ ਨੂੰ ਇਹ ਰੀਕਨਸਾਈਲ ਕਰਨਾ ਚਾਹੀਦਾ ਸੀ ਤੇ ਅੱਗੇ ਵਧਣਾ ਚਾਹੀਦਾ ਸੀ। ਚੰਨੀ ਸਾਹਿਬ, ਮੌਕੇ ਦੀ ਸਰਕਾਰ ਨੂੰ ਕਿਵੇਂ ਦੇਖਦੇ ਹੋ? ਜਿਹੜੇ ਵੱਡੇ ਵੱਡੇ ਵਾਅਦੇ ਗਰੰਟੀਆਂ ਦੇ ਕੇ ਸਰਕਾਰ ਆਈ, ਉਹ ਗਰੰਟੀਆਂ ਦੇ ਵਿੱਚੋਂ ਕਿੰਨੀਆਂ ਗਰੰਟੀਆਂ ਪੂਰੀਆਂ ਹੋਈਆਂ? ਕਿਉਂਕਿ ਤੁਸੀਂ ਇੱਕ ਚੋਣ ਕੰਪੇਨ ਕਰ ਰਹੇ ਹੋ, ਲੋਕਾਂ ਦੇ ਵਿੱਚ ਵਿਚਰਦੇ ਹੋ।
ਪਿਛਲੀ 26 ਜਨਵਰੀ ਨੂੰ ਮੈਂ ਦੇਖਿਆ ਸੀ ਕਿ 26 ਜਨਵਰੀ ਦਾ ਤੇ 15 ਅਗਸਤ ਦਾ ਇੱਕ ਐਸਾ ਦਿਨ ਹੁੰਦਾ ਸੰਵਿਧਾਨ ਦਾ ਜੀ ਜਦੋਂ ਮੁੱਖ ਮੰਤਰੀ ਸਟੇਜ ਤੇ ਖੜ ਕੇ ਆਪਣੀਆਂ ਸਰਕਾਰ ਦੀਆਂ ਉਪਲਬਧੀਆਂ ਗਿਣਾਉਂਦਾ ਹੈ। ਪਰ ਮੁੱਖ ਮੰਤਰੀ ਕੋਲ ਕੋਈ ਸਰਕਾਰ ਦੀ ਉਪਲਬਧੀ ਗਿਣਾਉਣ ਨੂੰ ਹੈ ਹੀ ਨਹੀਂ ਸੀ। ਉਹ ਆਪਣੀ ਉਪਲਬਧੀ ਗਿਣਾਉਣ ਲੱਗ ਗਿਆ। ਕਹਿੰਦਾ ਜੀ ਮੇਰੇ ਖੁਸ਼ੀ ਆਉਣ ਵਾਲੀ ਹੈ। ਉਹ ਯਾਰ ਤੂੰ ਸਰਕਾਰ ਦੀ ਗੱਲ ਕਰ। ਥੋੜੇ ਦਿਨਾਂ ਬਾਅਦ ਉਹਦੇ ਬੱਚਾ ਹੋਇਆ ਤਾਂ ਮੈਨੂੰ ਪੱਤਰਕਾਰ ਕਹਿੰਦੇ ਬਈ ਜੀ ਉਹਨਾਂ ਦੇ ਬੱਚਾ ਹੋਇਆ, ਤੁਹਾਡਾ ਕੀ ਕਹਿਣਾ? ਮੈਂ ਕਿਹਾ ਜੀ ਉਹਨਾਂ ਨੇ ਐਲਾਨ ਕੀਤਾ ਸੀ ਕਿ ਬੱਚਾ ਹੋਣਾ ਤੇ ਅੱਜ ਬੱਚਾ ਹੋਇਆ, ਮੈਂ ਉਹਨਾਂ ਨੂੰ ਵਧਾਈ ਦਿੰਦਾ। ਪਰ 2 ਸਾਲ 'ਚ ਪਹਿਲੇ ਹੀ ਐਲਾਨ ਹੈ ਜਿਹੜਾ ਉਹਨਾਂ ਦਾ ਪੂਰਾ ਹੋਇਆ, ਹੋਰ ਤਾਂ ਕੁਝ ਕੀਤਾ ਨਹੀਂ। ਤੁਸੀਂ ਤਾਂ ਮੈਨੂੰ ਦੱਸੋ, ਕਿਸੇ ਪੰਚਾਇਤ ਦੇ ਹੱਥ ਤੇ 5 ਰੁਪਏ ਨਹੀਂ ਰੱਖੇ, ਕਿਸੇ ਕਾਰਪੋਰੇਸ਼ਨ ਨੂੰ ਪੈਸੇ ਨਹੀਂ ਦਿੱਤੇ। ਔਰ ਬਾਹਰ ਕਿਸ ਤਰ੍ਹਾਂ ਕੂੜਾ ਪਿਆ ਜਲੰਧਰ ਦੇ ਵਿੱਚ। ਨਸ਼ਿਆਂ ਦੀ ਇੰਨੀ ਭਰਮਾਰ ਹੋ ਗਈ ਹੈ। ਇਹ ਕਹਿੰਦੇ ਸੀ ਅਸੀਂ ਇਨਕਲਾਬੀ ਹੈ, ਨਸ਼ਾ ਖਤਮ ਕਰ ਦਾਂਗੇ। ਇੱਥੇ ਜਲੰਧਰ ਦੇ ਵਿੱਚ ਸਭ ਤੋਂ ਬੜਾ ਇਸ਼ੂ ਹੀ ਨਸ਼ਿਆਂ ਦਾ ਹੈ। ਮਾਵਾਂ ਭੈਣਾਂ ਬੱਚੇ ਨੌਜਵਾਨ ਮੁੰਡੇ ਮੇਰੇ ਸਾਹਮਣੇ ਖੜੇ ਹੋ ਜਾਂਦੇ ਜੀ ਸਾਡਾ ਨਸ਼ਾ ਖਤਮ ਕਰੋ। ਇਸ ਤਰੀਕੇ ਦੇ ਨਾਲ ਇੱਥੇ ਇਹਨਾਂ ਦੇ ਆਪਣੇ ਲੀਡਰ ਨਸ਼ਾ ਬਕਵਾ ਰਹੇ ਹੈ, ਜਿਹਦੇ ਕਰਕੇ ਇੱਥੇ ਅਰਾਜਕਤਾ ਫੈਲੀ ਹੋਈ ਹੈ। ਲੁੱਟਾਂ ਖੋਹਾਂ ਹੋ ਰਹੀਆਂ ਇੱਥੇ, ਦੜਾ ਸੱਟਾ ਚੱਲਦਾ ਇੱਥੇ, ਲਾਟਰੀ ਦਾ ਸਿਸਟਮ ਚੱਲਦਾ। ਜਿੰਨੀਆਂ ਕੁਰੀਤੀਆਂ ਸਮਾਜ ਦੇ ਵਿੱਚ ਹੋ ਸਕਦੀਆਂ ਉਸ ਤੋਂ ਵੀ ਜ਼ਿਆਦਾ ਇੱਥੇ ਜਲੰਧਰ ਦੇ ਵਿੱਚ ਇਹਨਾਂ ਦੇ ਆਪਣੇ ਲੀਡਰਾਂ ਵੱਲੋਂ ਫੈਲਾਈਆਂ ਜਾ ਰਹੀਆਂ, ਜਿਹਦੇ ਨਾਲ ਲੋਕ ਬੜੇ ਤੰਗ ਹੈ। ਤੇ ਇਸ ਕਰਕੇ ਕਿ ਤੁਸੀਂ ਕਹਿੰਦੇ ਹੋ ਕਿ ਆਮ ਆਦਮੀ ਨੇ ਕੀ ਕੀਤਾ, ਇਹਨਾਂ ਨੇ 2 ਸਾਲ ਦੇ ਵਿੱਚ ਨੁਕਸਾਨ ਕੀਤਾ ਪੰਜਾਬ ਦਾ। 80,000 ਕਰੋੜ ਕਰਜ਼ਾ ਲੈ ਲਿਆ, 1 ਰੁਪਈਆ ਥੱਲੇ ਕਿਤੇ ਲੱਗਿਆ ਵਾ ਨਹੀਂ ਲੱਗਦਾ। ਇਸ ਕਰਕੇ ਇਹਨਾਂ ਨੇ ਸਾਡੇ ਪੈਸੇ ਜਹਾਜ਼ਾਂ ਦੇ ਧੂਏ 'ਚ ਰੋਲਤੇ। ਇਹਨਾਂ ਨੇ ਆਮ ਆਦਮੀ ਪਾਰਟੀ ਦੀ ਮਸ਼ਹੂਰੀਆਂ ਕਰਨ ਵਾਸਤੇ ਸਾਡਾ ਪੈਸਾ ਖਤਮ ਕਰਤਾ। ਇਹ ਲੋਕ ਕਿਸੇ ਤਰ੍ਹਾਂ ਵੀ ਪੰਜਾਬ ਦੇ ਪ੍ਰਸ਼ਾਸਕ ਰਾਜੇ ਜਾਂ ਮੁੱਖ ਮੰਤਰੀ ਰਹਿਣ ਦੇ ਕਾਬਿਲ ਨਹੀਂ ਹੈ। ਜਿਹੜੇ ਕਹਿੰਦੇ ਸੀ ਖੜਾਂਗੇ ਨਾ ਤੇਰੇ ਛੱਡ ਕੇ ਮੈਦਾਨ ਭੱਜ ਗਏ, ਤੁਸੀਂ ਵੀ ਪਿਛਲੀ ਇੰਟਰਵਿਊ ਦੇ ਵਿੱਚ ਇੱਕ ਜ਼ਿਕਰ ਕੀਤਾ, ਤਾਂ ਕਿਹੜੇ ਬੰਦੇ ਸੀ ਜਿਹੜੇ ਮੈਦਾਨ ਛੱਡ ਕੇ ਭੱਜ ਗਏ? ਨਹੀਂ, ਉਹ ਤਾਂ ਕਿਸੇ ਨੇ ਇਹਦੇ ਬਾਰੇ ਪੁੱਛਿਆ ਸੀ, ਚੌਧਰੀ ਬਾਰੇ ਜਾਂ ਸਾਡੇ ਅਸਲ ਦੇ ਵਿੱਚ 2-3 ਲੀਡਰ ਜ਼ਰੂਰ ਗਏ ਹੈ, ਵਰਕਰ ਕੋਈ ਨਹੀਂ ਖੜਾ, ਲੋਕ ਉੱਥੇ ਹੀ ਖੜੇ ਹੈ। ਕਹਿੰਦਾ ਉਹ ਮੌਸਮ ਵਾਂਗੂ ਬਦਲ ਗਏ, ਅਸੀਂ ਰੁੱਖਾਂ ਵਾਂਗੂ ਖੜੇ ਰਹੇ। ਲੋਕ ਉਸੇ ਤਰ੍ਹਾਂ ਖੜੇ ਹੈ ਰੁੱਖਾਂ ਵਾਂਗੂ। ਲੋਕ ਪਾਰਟੀ ਦੀ ਮਦਦ ਕਰ ਰਹੇ ਹੈ। ਕਿਸੇ ਲੋਕਾਂ ਨੇ ਸਾਬਤ ਕਰਤਾ ਕਿ ਅਸੀਂ ਤੁਹਾਨੂੰ ਲੀਡਰ ਬਣਾਉਂਦੇ ਹੋ, ਤੁਸੀਂ ਸਾਨੂੰ ਵੋਟਰ ਨਹੀਂ ਬਣਾਉਂਦੇ। ਤੇ ਲੋਕ ਨੇ ਇਹ ਵੀ ਸਾਬਤ ਕਰਤਾ ਕਿ ਜੇ ਤੁਸੀਂ ਬਦਲੋਗੇ ਤਾਂ ਅਸੀਂ ਨਹੀਂ ਬਦਲਦੇ, ਅਸੀਂ ਆਪਣੀ ਪਾਰਟੀ ਔਰ ਸਮਾਜ ਔਰ ਲੋਕਾਂ ਦੀ ਬਿਹਤਰੀ ਵਾਸਤੇ ਖੜੇ ਆ। ਜਿਵੇਂ ਪੰਜਾਬ ਦੇ ਮੌਸਮ ਬਦਲ ਰਹੇ ਨੇ, ਉਵੇਂ ਜ਼ਿਕਰੀ ਸਿਆਸਤਦਾਨ ਵੀ ਬਦਲ ਰਹੇ ਨੇ। ਤੁਹਾਡੇ ਅਜ਼ੀਜ਼ ਰਹੇ ਦਲਵੀਰ ਸਿੰਘ ਗੋਲਡੀ, ਉਹ ਵੀ ਆਮ ਆਦਮੀ ਪਾਰਟੀ ਚਲੇ ਗਏ। ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਦੇ ਵੱਲੋਂ ਕੱਲ ਇੱਕ ਕੰਪੇਨ ਕਰੀ ਜਾ ਰਹੀ ਸੀ, ਕਹਿ ਰਹੇ ਸੀ ਕਿ ਦੂਜੀਆਂ ਪਾਰਟੀਆਂ ਨੂੰ ਲੀਡਰ ਹੀ ਨਹੀਂ ਮਿਲ ਰਹੇ, ਉਹ ਸਾਡੇ ਤੋਂ ਮੰਗ ਰਹੇ ਨੇ ਲੀਡਰ। ਭਗਵੰਤ ਮਾਨ ਕਹਿ ਰਿਹਾ ਸੀ ਇਹ ਕਹਿੰਦੇ ਛੱਜ ਤਾਂ ਬੋਲੇ, ਛਾਨਣੀ ਵੀ ਬੋਲੇ। ਤੁਸੀਂ ਦੱਸੋ, ਇੱਥੇ ਬਾਈ ਇਲੈਕਸ਼ਨ ਆਈ, ਇਹਨਾਂ ਨੂੰ ਬੰਦਾ ਨਹੀਂ ਮਿਲਿਆ, ਇਹਨਾਂ ਨੇ ਕਾਂਗਰਸ 'ਚੋਂ ਰਿੰਕੂ ਲਿਆ। ਉਸ ਤੋਂ ਬਾਅਦ ਹੁਣ ਫੇਰ ਰਿੰਕੂ ਇਹਨਾਂ ਨੂੰ ਛੱਡ ਕੇ ਚਲੇ ਗਿਆ, ਫੇਰ ਬੰਦਾ ਨਹੀਂ ਮਿਲਿਆ, ਇਹਨਾਂ ਨੇ ਅਕਾਲੀਆਂ 'ਚੋਂ ਟੀਨੂ ਲਿਆ। ਆ ਹੁਸ਼ਿਆਰਪੁਰ ਦੇ ਵਿੱਚ ਇਹ ਚੱਬੇਵਾਲ ਨੂੰ ਕਾਂਗਰਸ 'ਚੋਂ ਲਿਆ ਕੇ ਖੜਾ ਕੀਤਾ ਹੈ। ਫਤਿਹਗੜ੍ਹ ਸਾਹਿਬ ਦੇ ਵਿੱਚ ਕਾਂਗਰਸ 'ਚੋਂ ਜੀਪੀ ਨੂੰ ਲਿਜਾ ਕੇ ਖੜਾ ਕੀਤਾ ਹੈ। ਮੈਂ ਪੁੱਛਣਾ ਚਾਹੁੰਦਾ ਹਾਂ ਕਿ ਬੰਦੇ ਤਾਂ ਤੁਹਾਨੂੰ ਨਹੀਂ ਮਿਲ ਰਹੇ, ਪਰ ਮੈਂ ਇਹ ਵੀ ਪੁੱਛਣਾ ਚਾਹੁੰਦਾ ਕਿ ਜਿਹੜੇ ਇਨਕਲਾਬ ਦੇ ਨਾਅਰੇ ਥੱਲੇ ਨੌਜਵਾਨ ਆਏ ਸੀ ਤੁਹਾਡੇ ਕੋਲ, ਜਿਨ੍ਹਾਂ ਨੇ ਆਪਣੇ ਘਰ ਦਾ ਦਾਅ 'ਤੇ ਲਾਤੇ, ਜਿਨ੍ਹਾਂ ਨੇ ਆਪਣੀ ਸਾਰਾ ਕੁਝ ਦਾਅ 'ਤੇ ਲਾ ਕੇ ਪਾਰਟੀ ਨੂੰ ਇਹ ਸਮਝ ਕੇ ਤਗੜਾ ਕੀਤਾ ਕਿ ਤੁਸੀਂ ਇਨਕਲਾਬੀ ਹੋ, ਉਹਨਾਂ ਨੂੰ ਕਿਉਂ ਨਹੀਂ ਟਿਕਟ? ਕਿਉਂ ਨੌਜਵਾਨਾਂ ਨੂੰ ਤੁਸੀਂ ਬਰਗਲਾ ਕੇ ਪਿੱਛੇ ਤਾਂ ਲਾਇਆ, ਲੇਕਿਨ ਟਿਕਟਾਂ ਨਹੀਂ? ਟਿਕਟਾਂ ਤੁਸੀਂ ਫੇਰ ਬਾਹਰ ਤੋਂ ਲਿਆ ਕੇ ਦਿੰਦੇ ਹੋ। ਤੁਸੀਂ ਪਹਿਲਾਂ ਕਹਿੰਦੇ ਸੀ ਅਸੀਂ ਤਾਂ ਫੜੀ ਵਾਲੇ ਨੂੰ ਵੀ MLA ਮੰਤਰੀ ਬਣਾ ਦਿੰਦੇ, ਹੁਣ ਕਿਉਂ ਨਹੀਂ ਦਿੱਤੀ ਉਹਨਾਂ ਨੂੰ ਟਿਕਟਾਂ ਜਿਹੜੇ ਤੁਹਾਡੇ ਪਿੱਛੇ ਲੱਗੇ ਹੋਏ ਸੀ? ਇਹਨਾਂ ਦੀਆਂ ਇਹ ਕਹਿੰਦੇ ਸੀ ਅਸੀਂ ਕਿਸੇ ਨਾਲ ਅਲਾਇੰਸ ਨਹੀਂ ਕਰਦੇ, ਹੁਣ ਕਾਂਗਰਸ ਨਾਲ ਵੀ ਕੀਤਾ ਹੋਇਆ, ਇਹ ਇੰਡੀਆ ਅਲਾਇੰਸ ਵਿੱਚ ਵੀ ਹੈਗੇ। ਇਹ ਕਹਿੰਦੇ ਸੀ ਅਸੀਂ ਬਾਹਰੋਂ ਬੰਦਾ ਨਹੀਂ ਲਿਆਉਂਦੇ, ਇਹ ਕਹਿੰਦੇ ਸੀ ਅਸੀਂ VIP ਕਲਚਰ ਖਤਮ ਕਰ ਦਾਂਗੇ, ਇਹ ਕਹਿੰਦੇ ਜੀ ਅਸੀਂ ਕਰਪਸ਼ਨ ਨਹੀਂ ਕਰਾਂਗੇ। ਇੱਥੇ ਦੁਨੀਆ ਭਰ ਦੀ ਕਰਪਸ਼ਨ ਹੋ ਰਹੀ, ਦੁਨੀਆ ਭਰ ਦੇ ਨਸ਼ੇ ਵਿਕ ਰਹੇ। ਕਿਹੜੀ ਆਈਡੀਓਲੋਜੀ ਪਰ ਭਗਵੰਤ ਮਾਨ ਖੜਾ ਹੈ? ਕਰ ਕਿਆ ਰਿਹਾ ਹੈ? ਮੈਂ ਪਹਿਲਾਂ ਕਿਹਾ ਸੀ ਸ਼ਰਾਬੀ ਨੂੰ ਤਾਂ ਕੋਈ ਨਿਆਣਾ ਨਹੀਂ ਫੜਾਉਂਦਾ, ਆਪਾਂ ਪੰਜਾਬ ਸਾਂਭੀ ਜਾਂਦੇ ਹਾਂ। ਤੇ ਅੱਜ ਪੰਜਾਬ ਦਾ ਇੰਨਾ ਬੜਾ ਨੁਕਸਾਨ ਹੋ ਗਿਆ, ਪਿਛਲੇ 2 ਸਾਲ ਕਾਲੇ ਅੱਖਰਾਂ 'ਚ ਲਿਖਣ ਵਾਲੇ ਸਾਲ ਬਣ ਗਏ ਆ। ਤੇ ਜੇ ਇਹ ਹੋਰ ਥੋੜੀ ਦੇਰ ਰਹਿ ਗਏ ਤਾਂ ਇਹ ਪੰਜਾਬ ਨੂੰ ਬਿਲਕੁਲ ਮਲੀਆ ਮੇਟ ਕਰ ਦੇਣਗੇ। ਮੈਂ ਇਹ ਦੱਸ ਰਿਹਾ ਤੁਹਾਨੂੰ ਕਿ ਆਹ
4 ਤਰੀਕ ਲੰਘਣੀ ਹੈ ਜੀ। 2 ਮਹੀਨੇ ਦੇ ਵਿੱਚ ਇਹ ਜਿਹੜੀ ਸਰਕਾਰ ਹੈ ਚਲਦੀ ਹੋ ਜਾਣੀ ਹੈ, ਗਿਰ ਜਾਣੀ ਹੈ। ਪੰਜਾਬ ਦੇ ਪੁੱਤਾਂ ਦੇ ਉੱਪਰ NSA ਲੱਗ ਗਈ, ਪੰਜਾਬ ਦੇ ਪੁੱਤਾਂ ਨੂੰ ਡਿਬਰੂਗੜ੍ਹ ਦੇ ਵਿੱਚ ਭੇਜ ਦਿੱਤਾ ਗਿਆ, ਜੇਲ੍ਹਾਂ ਭਰ ਦਿੱਤੀਆਂ ਗਈਆਂ ਲਗਾਤਾਰ। ਮਾਹੌਲ ਫਿਰ ਉਹੀ 84 ਤੋਂ ਲੈ ਕੇ 95 ਤੱਕ ਦਾ ਜੋ ਦੌਰ ਪੰਜਾਬ ਨੇ ਦੇਖਿਆ ਉਹ ਸਾਹਮਣੇ ਹੂ ਖੜਾ ਕਰ ਦਿੱਤਾ। ਇਹ ਉਸ ਮਾਹੌਲ ਦੇ ਵਿੱਚੋਂ ਕਿਵੇਂ ਗੁਜ਼ਰੇ? ਪੰਜਾਬ ਦੇ ਲੋਕ ਸੱਚੀ ਮੁੱਚੀ ਇਹਨਾਂ ਨੂੰ ਸੱਚੇ ਸਮਝ ਕੇ ਗੱਲਾਂ ਵਿੱਚ ਆ ਗਏ। ਇਹਨਾਂ ਨੇ ਲੋਕਾਂ ਨੂੰ ਬੜਾ ਭਾਰੀ ਧੋਖਾ ਦਿੱਤਾ ਹੈ। ਕਿਸਾਨੀ ਨੂੰ ਇਹ ਕਹਿੰਦਾ ਜੀ ਮੈਂ ਕਿਸਾਨ ਦਾ ਪੁੱਤ ਹੈ, ਤੁਸੀਂ ਮੈਨੂੰ ਜਿਤਾਓ। ਜਿੰਨਾ ਕਿਸਾਨੀ ਦਾ ਨੁਕਸਾਨ ਭਗਵੰਤ ਮਾਨ ਨੇ ਕੀਤਾ ਕਦੇ ਕਿਸੇ ਨੇ ਨਹੀਂ ਕੀਤਾ। 12,000 ਮੁਆਵਜ਼ਾ ਹੁੰਦਾ ਸੀ, ਮੈਂ 2-3 ਮਹੀਨੇ ਮੁੱਖ ਮੰਤਰੀ ਰਿਹਾ। 17,000 ਕਰਕੇ 17,000 ਦਾ ਜਿੰਨਾ ਨਰਮਾ ਮਾਲ ਵਿੱਚ ਖਰਾਬ ਹੋਇਆ ਸੀ ਸਭ ਨੂੰ ਮੁਆਵਜ਼ਾ 17,000 ਪਲੱਸ 10% ਉਹਨਾਂ ਦੇ ਚੋਗਿਆਂ ਨੂੰ ਲੇਬਰ ਨੂੰ ਵੀ ਦਿੱਤਾ। ਤੇ ਇਸ ਬੰਦੇ ਨੇ ਕਿਹਾ ਸੀ ਮੈਂ ਮੁਰਗੀਆਂ ਦੇ ਵੀ ਦੇਵਾਂਗਾ, ਆਂਡਿਆਂ ਦੇ ਵੀ ਦੇਵਾਂਗਾ। 5 ਰੁਪਏ ਕਿਸੇ ਦੇ ਹੱਥ ਤੇ ਮੁਆਵਜ਼ਾ ਨਹੀਂ ਰੱਖਿਆ। ਮੁਆਵਜ਼ਾ 17,000 ਤੋਂ ਘਟਾ ਕੇ 6700 ਕਰਤਾ। ਕਿਸਾਨਾਂ ਦੀ ਉਹ ਕਟਾਈ ਕੀਤੀ ਹੈ ਇਹਨੇ। ਹਰਿਆਣੇ 'ਚੋਂ ਆ ਕੇ ਇੱਧਰ ਗੋਲੀਆਂ ਚਲਾਈਆਂ, ਸਾਡੇ ਕਿਸਾਨ ਮਾਰਿਆ ਗਿਆ, ਸਾਡੇ ਉੱਥੇ ਨੌਜਵਾਨ ਔਰ ਕਿਸਾਨ ਫੱਟੜ ਹੋਏ। ਕਿਸੇ ਤੇ ਇਹਨੇ ਕੋਈ ਕਾਰਵਾਈ ਨਹੀਂ ਕੀਤੀ। ਸਿੱਖੀ ਦੇ ਖਿਲਾਫ ਇਹ ਕਹਿੰਦਾ ਸੀ ਮੈਂ ਸਿੱਖ ਹਾਂ। ਇਹਨੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਗ੍ਰੰਥੀ ਦੱਸਿਆ। ਇਹਨੇ SGPC ਦਾ ਐਕਟ ਅਮੈਂਡ ਕੀਤਾ ਜਿਹੜਾ ਅੱਜ ਤੱਕ ਨਾ ਕਾਂਗਰਸ ਕਰ ਸਕੀ, ਨਾ BJP ਕਰ ਸਕੀ, ਨਾ ਅੰਗਰੇਜ਼ ਕਰ ਸਕੇ। ਔਰ ਇਹ ਸੰਧੀ ਸੀ ਕਿ SGPC ਦਾ ਜਿਹੜਾ 1925 ਦਾ ਸਿੱਖ ਐਕਟ ਹੈ ਉਹਨੂੰ ਤੁਸੀਂ ਅਮੈਂਡ ਨਹੀਂ ਕਰ ਸਕਦੇ ਬਿਨਾਂ ਕੌਨਫੀਡੈਂਸ ਲਏ ਵੇ SGPC ਨੂੰ ਜਾਂ ਸਿੱਖ ਕੌਮ ਨੂੰ। ਇਸ ਨੇ ਲੋਕਾਂ ਦੇ ਨਾਲ ਗਰਦਾਰੀ ਕੀਤੀ, ਸਿੱਖਾਂ ਦੇ ਨਾਲ। ਸਿੱਖਾਂ ਦੇ ਕਾਨੂੰਨ ਨੂੰ ਇਹਨੇ ਅਮੈਂਡ ਕੀਤਾ। ਅਜਿਹੇ ਬੰਦੇ ਨੂੰ ਕਿਆ ਰਗੜ ਕੇ ਫੋੜੇ ਪਰ ਲਾਣਾ? ਕਿੱਧਰ ਦਾ ਇਹ ਸਿੱਖ ਹੈ, ਕਿੱਧਰ ਦਾ ਇਹ ਕਿਸਾਨ ਹੈ? ਇਹ ਦੁਸ਼ਮਣ ਹੈ ਇਹਨਾਂ ਜਮਾਤਾਂ ਦਾ। ਇਸ ਬੰਦੇ ਦਾ ਕਿਆ ਦੀਨ ਧਨ ਮੈਨੂੰ ਨਹੀਂ ਪਤਾ, ਲੇਕਿਨ ਇਹ ਸਿੱਖ ਨਹੀਂ ਹੈ, ਇਹ ਕਿਸਾਨ ਨਹੀਂ ਹੈ, ਇਹ ਪੰਜਾਬ ਵਿਰੋਧੀ ਬੰਦਾ ਹੈ। ਤੁਸੀਂ ਕਹਿ ਰਹੇ ਹੋ ਕਿ ਸਿੱਖ ਨਹੀਂ, ਕਿਸਾਨ ਨਹੀਂ, ਪਰ ਮੁੱਖ ਮੰਤਰੀ ਸਾਹਿਬ ਤਾਂ ਇਹ ਕਹਿੰਦੇ ਕਿ ਅਸੀਂ ਰਾਤ ਨੂੰ 2-2 ਵਜੇ ਤੱਕ ਮੀਟਿੰਗਾਂ ਕਰਵਾਉਂਦੇ ਰਹੇ ਹਾਂ ਕਿਸਾਨਾਂ ਦੀਆਂ। ਅੱਜ ਤੱਕ ਕਿਹੜਾ ਮੁੱਖ ਮੰਤਰੀ ਜਿਹੜਾ ਰਾਤ ਨੂੰ 2-2 ਵਜੇ ਤੱਕ ਉੱਠਦਾ ਰਿਹਾ? ਹਾਲਾਂਕਿ ਅਸੀਂ ਤੁਹਾਨੂੰ ਦੇਖਦੇ ਰਹੇ ਹਾਂ, ਤੁਸੀਂ ਚੱਲਦੇ ਫਿਰਦੇ ਰਹੇ ਹੋਗੇ। ਉਹ ਕਹਿੰਦਾ ਜੀ ਮੈਂ ਵਕੀਲ ਬਣਿਆ, ਇਹੀ ਕਹਿੰਦਾ ਕਿਸਾਨਾਂ ਦਾ। ਇਹੋ ਜਿਹੇ ਮਾੜੇ ਵਕੀਲ ਤੇ ਕਿਆ ਕਰਾਉਣਾ ਹੈ ਜਿਹੜਾ ਸਾਰੇ ਕੇਸ ਹਾਰ ਜਾਵੇ? ਉਹ ਇਹੋ ਜਿਹੇ ਵਕੀਲ ਨੂੰ ਕਰਨਾ ਚਾਹੀਦਾ। ਅਜਿਹੇ ਮੀਡੀਏਟਰ, ਇਹੋ ਜਿਹੇ ਲੀਡਰ ਤੋਂ ਕਿਆ ਕਰਾਉਣਾ ਜਿਹੜਾ ਆਪਣੇ ਬੰਦਿਆਂ ਪਰ ਤਾਂ ਚਲਵਾਵੇ ਗੋਲੀਆਂ, ਉਹਨਾਂ ਨੂੰ ਕਰੇ ਫੱਟੜ, ਉਹਨਾਂ ਪਰ ਅਥਰੂ ਗੈਸ ਚੱਲੇ ਤੇ ਦੂਜਿਆਂ ਤੇ ਕੋਈ ਕਾਰਵਾਈ ਨਾ ਬਾਈ ਨਾ ਕਰੇ। ਜਿਹੜਾ ਜਲੰਧਰ ਸੀਟ ਆ ਇਸ ਨੂੰ ਕਾਫੀ ਹੌਟ ਸੀਟ ਮੰਨਿਆ ਗਿਆ। ਜਦੋਂ ਬਾਈ ਇਲੈਕਸ਼ਨ ਹੋਈ ਉਦੋਂ ਚੌਧਰੀ ਪਰਿਵਾਰ ਤੁਹਾਡੇ ਨਾਲ ਹਿੱਕ ਠੋਕ ਕੇ ਖੜਾ ਸੀ। ਚੌਧਰੀ ਪਰਿਵਾਰ ਨੂੰ ਟਿਕਟ ਦਿੱਤੀ ਗਈ। ਇਸ ਵਾਰ ਜਿਹੜਾ ਕਿ ਉਹ ਵੀ ਬਦਲ ਚੁੱਕੇ ਨੇ। ਇਹ ਚੌਧਰੀ ਪਰਿਵਾਰ ਦੇ ਨਾਲ ਮੈਂ ਖੜਾ ਸੀ ਹਿੱਕ ਠੋਕ ਕੇ ਜਦੋਂ ਉਹਨਾਂ ਨੂੰ ਟਿਕਟ ਮਿਲੀ। ਮੌਕੇ ਦੀ ਸਰਕਾਰ ਨੂੰ ਕਿਵੇਂ ਦੇਖਦੇ ਹੋ? ਜਿਹੜੇ ਵੱਡੇ ਵਾਅਦੇ ਗਰੰਟੀਆਂ ਦੇ ਕੇ ਸਰਕਾਰ ਆਈ, ਉਹ ਗਰੰਟੀਆਂ ਦੇ ਵਿੱਚੋਂ ਕਿੰਨੀਆਂ ਗਰੰਟੀਆਂ ਪੂਰੀਆਂ ਹੋਈਆਂ? ਕਿਉਂਕਿ ਤੁਸੀਂ ਇੱਕ ਚੋਣ ਕੰਪੇਨ ਕਰ ਰਹੇ ਹੋ, ਲੋਕਾਂ ਦੇ ਵਿੱਚ ਵਿਚਰਦੇ ਹੋ। 26 ਜਨਵਰੀ ਦਾ ਤੇ 15 ਅਗਸਤ ਦਾ ਇੱਕ ਐਸਾ ਦਿਨ ਹੁੰਦਾ ਸੰਵਿਧਾਨ ਦਾ ਜਦੋਂ ਮੁੱਖ ਮੰਤਰੀ ਸਟੇਜ ਤੇ ਖੜ ਕੇ ਆਪਣੀਆਂ ਸਰਕਾਰ ਦੀਆਂ ਉਪਲਬਧੀਆਂ ਗਿਣਾਉਂਦਾ ਹੈ। ਪਰ ਮੁੱਖ ਮੰਤਰੀ ਕੋਲ ਕੋਈ ਸਰਕਾਰ ਦੀ ਉਪਲਬਧੀ ਗਿਣਾਉਣ ਨੂੰ ਹੈ ਹੀ ਨਹੀਂ ਸੀ। ਉਹ ਆਪਣੀ ਉਪਲਬਧੀ ਗਿਣਾਉਣ ਲੱਗ ਗਿਆ। ਕਹਿੰਦਾ ਜੀ ਮੇਰੇ ਖੁਸ਼ੀ ਆਉਣ ਵਾਲੀ ਹੈ। ਉਹ ਯਾਰ ਤੂੰ ਸਰਕਾਰ ਦੀ ਗੱਲ ਕਰ। ਥੋੜੇ ਦਿਨਾਂ ਬਾਅਦ ਉਹਦੇ ਬੱਚਾ ਹੋਇਆ ਤਾਂ ਮੈਨੂੰ ਪੱਤਰਕਾਰ ਕਹਿੰਦੇ ਬਈ ਜੀ ਉਹਨਾਂ ਦੇ ਬੱਚਾ ਹੋਇਆ, ਤੁਹਾਡਾ ਕਿਆ ਕਹਿਣਾ? ਮੈਂ ਕਿਹਾ ਜੀ ਉਹਨਾਂ ਨੇ ਐਲਾਨ ਕੀਤਾ ਸੀ ਕਿ ਬੱਚਾ ਹੋਣਾ ਹੈ ਤੇ ਅੱਜ ਬੱਚਾ ਹੋਇਆ। ਮੈਂ ਉਹਨਾਂ ਨੂੰ ਵਧਾਈ ਦਿੰਦਾ, ਪਰ 2 ਸਾਲ ਤੋਂ ਪਹਿਲੇ ਹੀ ਐਲਾਨ ਹੈ ਜਿਹੜਾ ਉਹਨਾਂ ਦਾ ਪੂਰਾ ਹੋਇਆ, ਹੋਰ ਤਾਂ ਕੁਝ ਕੀਤਾ ਨਹੀਂ। ਕਿ ਤੁਸੀਂ ਕਹਿੰਦੇ ਹੋ ਕਿ ਆਮ ਆਦਮੀ ਨੇ ਕੀ ਕੀਤਾ? ਇਹਨਾਂ ਨੇ 2 ਸਾਲ ਦੇ ਵਿੱਚ ਨੁਕਸਾਨ ਕੀਤਾ ਪੰਜਾਬ ਦਾ। 80,000 ਕਰੋੜ ਕਰਜ਼ਾ ਲੈ ਲਿਆ, 1 ਰੁਪਈਆ ਥੱਲੇ ਕਿਤੇ ਲੱਗਿਆ ਵਾ ਨਹੀਂ ਲੱਗਦਾ। ਇਸ ਕਰਕੇ ਇਹਨਾਂ ਨੇ ਸਾਡੇ ਪੈਸੇ ਜਹਾਜ਼ਾਂ ਦੇ ਧੂਏ 'ਚ ਰੋਲਤੇ। ਇਹਨਾਂ ਨੇ ਆਮ ਆਦਮੀ ਪਾਰਟੀ ਦੀ ਮਸ਼ਹੂਰੀਆਂ ਕਰਨ ਵਾਸਤੇ ਸਾਡਾ ਪੈਸਾ ਖਤਮ ਕਰਤਾ। ਇਹ ਲੋਕ ਕਿਸੇ ਤਰ੍ਹਾਂ ਵੀ ਪੰਜਾਬ ਦੇ ਪ੍ਰਸ਼ਾਸਕ ਰਾਜੇ ਜਾਂ ਮੁੱਖ ਮੰਤਰੀ ਰਹਿਣ ਦੇ ਕਾਬਿਲ ਨਹੀਂ ਹੈ। ਜਿਹੜੇ ਕਹਿੰਦੇ ਸੀ ਖੜਾਂਗੇ ਨਾ ਤੇਰੇ ਛੱਡ ਕੇ ਮੈਦਾਨ ਭੱਜ ਗਏ, ਤੁਸੀਂ ਵੀ ਪਿਛਲੀ ਇੰਟਰਵਿਊ ਦੇ ਵਿੱਚ ਇੱਕ ਜ਼ਿਕਰ ਕੀਤਾ। ਉਹ ਕਿਹੜੇ ਬੰਦੇ ਸੀ ਜਿਹੜੇ ਮੈਦਾਨ ਛੱਡ ਕੇ ਭੱਜ ਗਏ? ਮੌਸਮ ਵਾਂਗੂ ਬਦਲ ਗਏ, ਅਸੀਂ ਰੁੱਖਾਂ ਵਾਂਗੂ ਖੜੇ ਰਹੇ। ਲੋਕ ਉਸੇ ਤਰ੍ਹਾਂ ਖੜੇ ਆ ਰੁੱਖਾਂ ਵਾਂਗੂ। ਲੋਕ ਪਾਰਟੀ ਦੀ ਮਦਦ ਕਰ ਰਹੇ ਆ।
ਜਿਵੇਂ ਪੰਜਾਬ ਦੇ ਮੌਸਮ ਬਦਲ ਰਹੇ ਨੇ ਉਵੇਂ ਜ਼ਿਕਰੀ ਸਿਆਸਤਦਾਨ ਵੀ ਬਦਲ ਰਹੇ ਨੇ। ਤੁਹਾਡੇ ਅਜ਼ੀਜ਼ ਰਹੇ ਦਲਵੀਰ ਸਿੰਘ ਗੋਲਡੀ, ਉਹ ਵੀ ਆਮ ਆਦਮੀ ਪਾਰਟੀ ਚਲੇ ਗਏ। ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਦੇ ਵੱਲੋਂ ਕੱਲ ਇੱਕ ਕੰਪੇਨ ਕਰੀ ਜਾ ਰਹੀ ਸੀ, ਕਹਿ ਰਹੇ ਸੀ ਕਿ ਦੂਜੀਆਂ ਪਾਰਟੀਆਂ ਨੂੰ ਲੀਡਰ ਹੀ ਨਹੀਂ ਮਿਲ ਰਹੇ, ਉਹ ਸਾਡੇ ਤੋਂ ਮੰਗ ਰਹੇ ਨੇ ਲੀਡਰ। ਕਹਿੰਦੇ ਛੱਜ ਤਾਂ ਬੋਲੇ, ਛਾਨਣੇ ਵੀ ਬੋਲੇ। ਤੁਸੀਂ ਦੱਸੋ, ਇੱਥੇ ਬਾਈ ਇਲੈਕਸ਼ਨ ਆਈ, ਇਹਨਾਂ ਨੂੰ ਬੰਦਾ ਨਹੀਂ ਮਿਲਿਆ, ਇਹਨਾਂ ਨੇ ਕਾਂਗਰਸ ਚੋਂ ਰਿੰਕੂ ਲਿਆ। ਉਸ ਤੋਂ ਬਾਅਦ ਹੁਣ ਫੇਰ ਰਿੰਕੂ ਇਹਨਾਂ ਨੂੰ ਛੱਡ ਕੇ ਚਲੇ ਗਿਆ, ਫੇਰ ਬੰਦਾ ਨਹੀਂ ਮਿਲਿਆ, ਇਹਨਾਂ ਨੇ ਅਕਾਲੀਆਂ ਚੋਂ ਰਿੰਕੂ ਲਿਆ। ਮੈਂ ਪਹਿਲਾਂ ਕਿਹਾ ਸੀ ਸ਼ਰਾਬੀ ਨੂੰ ਤਾਂ ਕੋਈ ਨਿਆਣਾ ਨਹੀਂ ਫੜਾਉਂਦਾ, ਆਪਾਂ ਪੰਜਾਬ ਸਾਂਭੀ ਜਾਂਦੇ ਹਾਂ। ਤੇ ਅੱਜ ਪੰਜਾਬ ਦਾ ਇੰਨਾ ਬੜਾ ਨੁਕਸਾਨ ਹੋ ਗਿਆ, ਪਿਛਲੇ 2 ਸਾਲ ਕਾਲੇ ਅੱਖਰਾਂ 'ਚ ਲਿਖਣ ਵਾਲੇ ਸਾਲ ਬਣ ਗਏ ਆ। ਤੇ ਜੇ ਇਹ ਹੋਰ ਥੋੜੀ ਦੇਰ ਰਹਿ ਗਏ ਤਾਂ ਇਹ ਪੰਜਾਬ ਨੂੰ ਬਿਲਕੁਲ ਮਲੀਆ ਮੀਟ ਕਰ ਦੇਣਗੇ। ਇਹਨਾਂ ਨੇ ਲੋਕਾਂ ਨੂੰ ਬੜਾ ਭਾਰੀ ਧੋਖਾ ਦਿੱਤਾ ਹੈ। ਕਿਸਾਨੀ ਨੂੰ ਇਹ ਕਹਿੰਦਾ ਜੀ ਮੈਂ ਕਿਸਾਨ ਦਾ ਪੁੱਤ, ਤੁਸੀਂ ਮੈਨੂੰ ਜਿਤਾਓ। ਜਿੰਨਾ ਕਿਸਾਨੀ ਦਾ ਨੁਕਸਾਨ ਭਗਵੰਤ ਮਾਨ ਨੇ ਕੀਤਾ, ਕਦੇ ਕਿਸੇ ਨੇ ਨਹੀਂ ਕੀਤਾ। ਤੇ ਇਸ ਬੰਦੇ ਨੇ ਕਿਹਾ ਸੀ ਮੈਂ ਮੁਰਗੀਆਂ ਦੇ ਵੀ ਦੇਵਾਂਗਾ, ਆਂਡਿਆਂ ਦੇ ਵੀ ਦੇਵਾਂਗਾ। 5 ਰੁਪਏ ਕਿਸੇ ਦੇ ਹੱਥ ਦੇ ਮੁਆਵਜ਼ਾ ਨਹੀਂ ਰੱਖਿਆ। ਮੁਆਵਜ਼ਾ 17,000 ਤੋਂ ਘਟਾ ਕੇ 6700 ਕਰਤਾ। ਸਿੱਖੀ ਦੇ ਖਿਲਾਫ ਇਹ ਕਹਿੰਦਾ ਸੀ ਮੈਂ ਸਿੱਖ ਹੈ। ਇਹਨੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਗ੍ਰੰਥੀ ਦੱਸਿਆ। ਸਿੱਖਾਂ ਦੇ ਕਾਨੂੰਨ ਨੂੰ ਇਹਨੇ ਅਮੈਂਡ ਕੀਤਾ। ਅਜਿਹੇ ਬੰਦੇ ਨੂੰ ਕਿਆ ਰਗੜ ਕੇ ਫੋੜੇ ਪਰ ਲਾਣਾ, ਕਿੱਧਰ ਦਾ ਇਹ ਸਿੱਖ ਹੈ? ਸਿਰ ਤੇ ਤਾਜ ਵੇਖਣ ਨੂੰ ਜਵਾਨਾ ਰੁਕ ਗਿਆ ਏ, ਫਿਰ ਉਹੀ ਪਰਵਾਜ਼ ਵੇਖਣ ਨੂੰ। ਤਾਂ ਵਾਕਈ ਜਿਹੜਾ ਕਿ ਜਵਾਨਾ ਇੱਕ ਸਮੇਂ ਦੇ ਲਈ ਰੁਕ ਗਿਆ ਸੀ ਕਿ ਸਰਦਾਰ ਚਰਨਜੀਤ ਸਿੰਘ ਚੰਨੀ ਜਿਹੜੇ ਕਿ ਸਾਬਕਾ ਮੁੱਖ ਮੰਤਰੀ ਨੇ, ਫਿਰ ਕਦੋਂ ਲੋਕਾਂ ਦੇ ਵਿੱਚ ਵਿਚਰਨਗੇ, ਕਦੋਂ ਜਿਹੜਾ ਕਿ ਸਾਡੇ ਮੁੱਦਿਆਂ ਦੀ ਗੱਲ ਕਰਨਗੇ। ਤਾਂ ਸਾਡੇ ਨਾਲ ਅੱਜ ਸਾਬਕਾ ਸੀਐਮ ਮੌਜੂਦ ਨੇ। ਚੰਨੀ ਸਾਹਿਬ, ਬਹੁਤ ਸਵਾਗਤ ਆ। ਵਾਹਿਗੁਰੂ ਜੀ ਕਾ ਖਾਲਸਾ। ਧੰਨਵਾਦ। ਜਿਵੇਂ ਮੈਂ ਸ਼ੁਰੂਆਤ ਦੇ ਵਿੱਚ ਕਿਹਾ ਕਿ ਕਲੇਜੇ ਤੀਰ ਵੇਖਣ ਨੂੰ, ਸਿਰ ਤੇ ਤਾਜ ਵੇਖਣ ਨੂੰ ਜਵਾਨਾ ਰੁਕ ਗਿਆ ਏ, ਫਿਰ ਉਹੀ ਪਰਵਾਜ਼ ਵੇਖਣ ਨੂੰ। ਵਾਕਈ ਜਵਾਨਾ ਰੁਕ ਗਿਆ ਸੀ ਇੱਕ ਸਮੇਂ ਦੇ ਲਈ। ਪਰਮਾਤਮਾ ਦੀ ਮੌਜ ਹੁੰਦੀ ਹੈ, ਉਹ ਜਿੱਥੇ ਰੱਖਦਾ ਉੱਥੇ ਬੰਦੇ ਨੂੰ ਰਹਿਣਾ ਚਾਹੀਦਾ। ਤਾਂ ਇੱਕ ਵਾਰ ਜ਼ਰੂਰ ਹਾਰ ਦੇ ਕਾਰਨ ਔਰ ਕੰਮ ਨਹੀਂ ਸੀ ਲੋਕਾਂ ਵਾਸਤੇ, ਲੇਕਿਨ ਮੈਂ ਫਿਰ ਵੀ ਲੋਕਾਂ 'ਚ ਵਿਚਰਦਾ ਰਿਹਾ। ਤੇ ਅੱਜ ਫਿਰ ਮੌਕਾ ਲੋਕ ਔਰ ਪਰਮਾਤਮਾ ਵੱਲੋਂ ਦਿੱਤਾ ਜਾ ਰਿਹਾ। ਤੇ ਇਲੈਕਸ਼ਨ ਦਾ ਟਿਕਟ ਮਿਲਿਆ, ਜਲੰਧਰ ਵਿੱਚ ਆਇਆ। ਵੱਡਾ ਉਤਸ਼ਾਹ ਜਿਹੜਾ ਹੈ ਲੋਕਾਂ ਦਾ ਦੇਖਣ ਨੂੰ ਮਿਲ ਰਿਹਾ ਇੱਥੇ। ਤੇ ਲੋਕ ਆਪ ਉਮੜ ਕੇ ਮੀਟਿੰਗਾਂ ਕਰਾ ਰਹੇ। ਮੇਰੀ ਇਲੈਕਸ਼ਨ ਲੋਕ ਹੀ ਚਲਾ ਰਹੇ ਆ, ਮੈਂ ਨਹੀਂ ਚਲਾ ਰਿਹਾ। ਤੇ ਵੱਡੇ ਪੱਧਰ ਤੇ ਮੈਨੂੰ ਰੁਝਾਨ ਦਿਖ ਰਿਹਾ। ਚੰਨੀ ਸਾਹਿਬ, ਜਿਹੜਾ ਜਲੰਧਰ ਸੀਟ ਆ, ਇਸ ਨੂੰ ਕਾਫੀ ਹੌਟ ਸੀਟ ਮੰਨਿਆ ਗਿਆ। ਜਦੋਂ ਬਾਈ ਇਲੈਕਸ਼ਨ ਹੋਈ ਉਦੋਂ ਚੌਧਰੀ ਪਰਿਵਾਰ ਤੁਹਾਡੇ ਨਾਲ ਹਿੱਕ ਠੋਕ ਕੇ ਖੜਾ ਸੀ, ਚੌਧਰੀ ਪਰਿਵਾਰ ਨੂੰ ਟਿਕਟ ਦਿੱਤੀ ਗਈ। ਇਸ ਵਾਰ ਜਿਹੜਾ ਕਿ ਉਹ ਵੀ ਬਦਲ ਚੁੱਕੇ ਨੇ। ਇਹ ਚੌਧਰੀ ਪਰਿਵਾਰ ਦੇ ਨਾਲ ਮੈਂ ਖੜਾ ਸੀ ਇੱਕ ਠੋਕ ਕੇ। ਜਦੋਂ ਉਹਨਾਂ ਨੂੰ ਟਿਕਟ ਮਿਲੀ ਤਾਂ ਉਹਨਾਂ ਨੇ ਮੈਨੂੰ ਕਿਹਾ ਸੀ ਕਿ ਅਸੀਂ ਤੁਹਾਡੇ ਘਰ ਆਉਣਾ ਹੈ ਤੁਹਾਨੂੰ ਕਹਿਣ ਵਾਸਤੇ। ਮੈਂ ਕਿਹਾ ਵੀ ਤੁਹਾਨੂੰ ਆਉਣ ਦੀ ਕੀ ਲੋੜ ਹੈ, ਤੁਹਾਨੂੰ ਪਾਰਟੀ ਨੇ ਟਿਕਟ ਦੇ ਦਿੱਤੀ, ਮੈਂ ਆ ਰਿਹਾ। ਤੇ ਮੈਂ ਇੱਥੇ ਆ ਕੇ ਉਹਨਾਂ ਦੀ ਪੂਰੀ ਮਦਦ ਕੀਤੀ। ਲੇਕਿਨ ਉਹ ਕਿਸੇ ਮੈਨੂੰ ਇਹ ਲੱਗਦਾ ਕਿ ਉਹ ਸਿਰਫ ਇੰਨਾ ਹੀ ਚਾਹੁੰਦੇ ਕਿ ਉਹਨਾਂ ਦੇ ਪਰਿਵਾਰ ਵਿੱਚ ਹੀ ਸਭ ਕੁਝ ਰਹੇ। ਉਹਨਾਂ ਦੇ ਪਰਿਵਾਰ 'ਚ ਇੱਕ MLA ਹੈਗਾ ਤੇ MP ਵੀ ਪਹਿਲਾਂ ਰਿਹਾ ਤੇ ਹੁਣ ਮਾਤਾ ਜੀ ਬਜ਼ੁਰਗ ਵੀ ਹੋ ਗਏ ਹੈ। ਸੋ ਜ਼ਰੂਰੀ ਨਹੀਂ ਸੀ ਕਿ ਉਹਨਾਂ ਨੂੰ ਟਿਕਟ ਮਿਲਦਾ। ਉਹਨਾਂ ਨੂੰ ਇਹ ਰੀਕਨਸਾਈਲ ਕਰਨਾ ਚਾਹੀਦਾ ਸੀ ਤੇ ਅੱਗੇ ਵਧਣਾ ਚਾਹੀਦਾ ਸੀ। ਚੰਨੀ ਸਾਹਿਬ, ਮੌਕੇ ਦੀ ਸਰਕਾਰ ਨੂੰ ਕਿਵੇਂ ਦੇਖਦੇ ਹੋ? ਜਿਹੜੇ ਵੱਡੇ ਵੱਡੇ ਵਾਅਦੇ ਗਰੰਟੀਆਂ ਦੇ ਕੇ ਸਰਕਾਰ ਆਈ, ਉਹ ਗਰੰਟੀਆਂ ਦੇ ਵਿੱਚੋਂ ਕਿੰਨੀਆਂ ਗਰੰਟੀਆਂ ਪੂਰੀਆਂ ਹੋਈਆਂ? ਕਿਉਂਕਿ ਤੁਸੀਂ ਇੱਕ ਚੋਣ ਕੰਪੇਨ ਕਰ ਰਹੇ ਹੋ, ਲੋਕਾਂ ਦੇ ਵਿੱਚ ਵਿਚਰਦੇ ਹੋ। ਪਿਛਲੀ 26 ਜਨਵਰੀ ਨੂੰ ਮੈਂ ਦੇਖਿਆ ਸੀ ਕਿ 26 ਜਨਵਰੀ ਦਾ ਤੇ 15 ਅਗਸਤ ਦਾ ਇੱਕ ਐਸਾ ਦਿਨ ਹੁੰਦਾ ਸੰਵਿਧਾਨ ਦਾ, ਜਦੋਂ ਮੁੱਖ ਮੰਤਰੀ ਸਟੇਜ ਤੇ ਖੜ ਕੇ ਆਪਣੀਆਂ ਸਰਕਾਰ ਦੀਆਂ ਉਪਲਬਧੀਆਂ ਗਿਣਾਉਂਦਾ ਹੈ। ਪਰ ਮੁੱਖ ਮੰਤਰੀ ਕੋਲ ਕੋਈ ਸਰਕਾਰ ਦੀ ਉਪਲਬਧੀ ਗਿਣਾਉਣ ਨੂੰ ਹੈ ਹੀ ਨਹੀਂ ਸੀ। ਉਹ ਆਪਣੀ ਉਪਲਬਧੀ ਗਿਣਾਉਣ ਲੱਗ ਗਿਆ। ਕਹਿੰਦਾ ਜੀ ਮੇਰੇ ਖੁਸ਼ੀ ਆਉਣ ਵਾਲੀ ਹੈ। ਉਹ ਯਾਰ ਤੂੰ ਸਰਕਾਰ ਦੀ ਗੱਲ ਕਰ। ਥੋੜੇ ਦਿਨਾਂ ਬਾਅਦ ਉਹਦੇ ਬੱਚਾ ਹੋਇਆ ਤਾਂ ਮੈਨੂੰ ਪੱਤਰਕਾਰ ਕਹਿੰਦੇ ਬਈ ਜੀ ਉਹਨਾਂ ਦੇ ਬੱਚਾ ਹੋਇਆ, ਤੁਹਾਡਾ ਕਿਆ ਕਹਿਣਾ? ਮੈਂ ਕਿਹਾ ਜੀ ਉਹਨਾਂ ਨੇ ਐਲਾਨ ਕੀਤਾ ਸੀ ਕਿ ਬੱਚਾ ਹੋਣਾ ਤੇ ਅੱਜ ਬੱਚਾ ਹੋਇਆ, ਮੈਂ ਉਹਨਾਂ ਨੂੰ ਵਧਾਈ ਦਿੰਦਾ। ਪਰ 2 ਸਾਲ 'ਚ ਪਹਿਲੇ ਹੀ ਐਲਾਨ ਹੈ ਜਿਹੜਾ ਉਹਨਾਂ ਦਾ ਪੂਰਾ ਹੋਇਆ, ਹੋਰ ਤਾਂ ਕੁਝ ਕੀਤਾ ਨਹੀਂ। ਤੁਸੀਂ ਤਾਂ ਮੈਨੂੰ ਦੱਸੋ, ਕਿਸੇ ਪੰਚਾਇਤ ਦੇ ਹੱਥ ਤੇ 5 ਰੁਪਏ ਨਹੀਂ ਰੱਖੇ, ਕਿਸੇ ਕਾਰਪੋਰੇਸ਼ਨ ਨੂੰ ਪੈਸੇ ਨਹੀਂ ਦਿੱਤੇ। ਔਰ ਬਾਹਰ ਕਿਸ ਤਰ੍ਹਾਂ ਕੂੜਾ ਪਿਆ ਜਲੰਧਰ ਦੇ ਵਿੱਚ। ਨਸ਼ਿਆਂ ਦੀ ਇੰਨੀ ਭਰਮਾਰ ਹੋ ਗਈ ਹੈ। ਇਹ ਕਹਿੰਦੇ ਸੀ ਅਸੀਂ ਇਨਕਲਾਬੀ ਹੈ, ਨਸ਼ਾ ਖਤਮ ਕਰ ਦਾਂਗੇ। ਇੱਥੇ ਜਲੰਧਰ ਦੇ ਵਿੱਚ ਸਭ ਤੋਂ ਬੜਾ ਇਸ਼ੂ ਹੀ ਨਸ਼ਿਆਂ ਦਾ ਹੈ। ਮਾਵਾਂ ਭੈਣਾਂ ਬੱਚੇ ਨੌਜਵਾਨ ਮੁੰਡੇ ਮੇਰੇ ਸਾਹਮਣੇ ਖੜੇ ਹੋ ਜਾਂਦੇ ਜੀ ਸਾਡਾ ਨਸ਼ਾ ਖਤਮ ਕਰੋ। ਇਸ ਤਰੀਕੇ ਦੇ ਨਾਲ ਇੱਥੇ ਇਹਨਾਂ ਦੇ ਆਪਣੇ ਲੀਡਰ
ਨਸ਼ਾ ਵੇਚ ਬਕਵਾ ਰਹੇ ਹੈ, ਜਿਹਦੇ ਕਰਕੇ ਇੱਥੇ ਅਰਾਜਕਤਾ ਫੈਲੀ ਹੋਈ ਹੈ, ਲੁੱਟਾਂ ਖੋਹਾਂ ਹੋ ਰਹੀਆਂ ਇੱਥੇ, ਦੜਾ ਸੱਟਾ ਚੱਲਦਾ ਇੱਥੇ, ਲਾਟਰੀ ਦਾ ਸਿਸਟਮ ਚੱਲਦਾ। ਜਿੰਨੀਆਂ ਕੁਰੀਤੀਆਂ ਸਮਾਜ ਦੇ ਵਿੱਚ ਹੋ ਸਕਦੀਆਂ ਉਸ ਤੋਂ ਵੀ ਜ਼ਿਆਦਾ ਇੱਥੇ ਜਲੰਧਰ ਦੇ ਵਿੱਚ ਇਹਨਾਂ ਦੇ ਆਪਣੇ ਲੀਡਰਾਂ ਵੱਲੋਂ ਫੈਲਾਈਆਂ ਜਾ ਰਹੀਆਂ, ਜਿਹਦੇ ਨਾਲ ਲੋਕ ਬੜੇ ਤੰਗ ਹੈ। ਤੇ ਇਸ ਕਰਕੇ ਕਿ ਤੁਸੀਂ ਕਹਿੰਦੇ ਹੋ ਕਿ ਆਮ ਆਦਮੀ ਨੇ ਕੀ ਕੀਤਾ, ਇਹਨਾਂ ਨੇ 2 ਸਾਲ ਦੇ ਵਿੱਚ ਨੁਕਸਾਨ ਕੀਤਾ ਪੰਜਾਬ ਦਾ। 80,000 ਕਰੋੜ ਕਰਜ਼ਾ ਲੈ ਲਿਆ, 1 ਰੁਪਈਆ ਥੱਲੇ ਕਿਤੇ ਲੱਗਿਆ ਵਾ ਨਹੀਂ ਲੱਗਦਾ। ਇਸ ਕਰਕੇ ਇਹਨਾਂ ਨੇ ਸਾਡੇ ਪੈਸੇ ਜਹਾਜ਼ਾਂ ਦੇ ਧੂਏ 'ਚ ਰੋਲਤੇ। ਇਹਨਾਂ ਨੇ ਆਮ ਆਦਮੀ ਪਾਰਟੀ ਦੀ ਮਸ਼ਹੂਰੀਆਂ ਕਰਨ ਵਾਸਤੇ ਸਾਡਾ ਪੈਸਾ ਖਤਮ ਕਰਤਾ। ਇਹ ਲੋਕ ਕਿਸੇ ਤਰ੍ਹਾਂ ਵੀ ਪੰਜਾਬ ਦੇ ਪ੍ਰਸ਼ਾਸਕ ਰਾਜੇ ਜਾਂ ਮੁੱਖ ਮੰਤਰੀ ਰਹਿਣ ਦੇ ਕਾਬਿਲ ਨਹੀਂ ਹੈ। ਜਿਹੜੇ ਕਹਿੰਦੇ ਸੀ ਖੜਾਂਗੇ ਨਾ ਤੇਰੇ ਛੱਡ ਕੇ ਮੈਦਾਨ ਭੱਜ ਗਏ, ਤੁਸੀਂ ਵੀ ਪਿਛਲੀ ਇੰਟਰਵਿਊ ਦੇ ਵਿੱਚ ਇੱਕ ਜ਼ਿਕਰ ਕੀਤਾ, ਤਾਂ ਕਿਹੜੇ ਬੰਦੇ ਸੀ ਜਿਹੜੇ ਮੈਦਾਨ ਛੱਡ ਕੇ ਭੱਜ ਗਏ? ਨਹੀਂ, ਉਹ ਤਾਂ ਕਿਸੇ ਨੇ ਇਹਦੇ ਬਾਰੇ ਪੁੱਛਿਆ ਸੀ, ਚੌਧਰੀ ਬਾਰੇ ਜਾਂ ਸਾਡੇ ਅਸਲ ਦੇ ਵਿੱਚ 2-3 ਲੀਡਰ ਜ਼ਰੂਰ ਗਏ ਹੈ, ਵਰਕਰ ਕੋਈ ਨਹੀਂ ਖੜਾ, ਲੋਕ ਉੱਥੇ ਹੀ ਖੜੇ ਹੈ। ਕਹਿੰਦਾ ਉਹ ਮੌਸਮ ਵਾਂਗੂ ਬਦਲ ਗਏ, ਅਸੀਂ ਰੁੱਖਾਂ ਵਾਂਗੂ ਖੜੇ ਰਹੇ। ਲੋਕ ਉਸੇ ਤਰ੍ਹਾਂ ਖੜੇ ਹੈ ਰੁੱਖਾਂ ਵਾਂਗੂ, ਲੋਕ ਪਾਰਟੀ ਦੀ ਮਦਦ ਕਰ ਰਹੇ ਹੈ। ਕਿਸੇ ਲੋਕਾਂ ਨੇ ਸਾਬਤ ਕਰਤਾ ਕਿ ਅਸੀਂ ਤੁਹਾਨੂੰ ਲੀਡਰ ਬਣਾਉਂਦੇ ਹੋ, ਤੁਸੀਂ ਸਾਨੂੰ ਵੋਟਰ ਨਹੀਂ ਬਣਾਉਂਦੇ। ਤੇ ਲੋਕ ਨੇ ਇਹ ਵੀ ਸਾਬਤ ਕਰਤਾ ਕਿ ਜੇ ਤੁਸੀਂ ਬਦਲੋਗੇ ਤਾਂ ਅਸੀਂ ਨਹੀਂ ਬਦਲਦੇ, ਅਸੀਂ ਆਪਣੀ ਪਾਰਟੀ ਔਰ ਸਮਾਜ ਔਰ ਲੋਕਾਂ ਦੀ ਬਿਹਤਰੀ ਵਾਸਤੇ ਖੜੇ ਹਾਂ। ਜਿਵੇਂ ਪੰਜਾਬ ਦੇ ਮੌਸਮ ਬਦਲ ਰਹੇ ਨੇ, ਉਵੇਂ ਜ਼ਿਕਰੀ ਸਿਆਸਤਦਾਨ ਵੀ ਬਦਲ ਰਹੇ ਨੇ। ਤੁਹਾਡੇ ਅਜ਼ੀਜ਼ ਰਹੇ ਦਲਵੀਰ ਸਿੰਘ ਗੋਲਡੀ, ਉਹ ਵੀ ਆਮ ਆਦਮੀ ਪਾਰਟੀ 'ਚ ਚਲੇ ਗਏ। ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਦੇ ਵੱਲੋਂ ਕੱਲ੍ਹ ਇੱਕ ਕੰਪੇਨ ਕਰੀ ਜਾ ਰਹੀ ਸੀ, ਕਹਿ ਰਹੇ ਸੀ ਕਿ ਦੂਜੀਆਂ ਪਾਰਟੀਆਂ ਨੂੰ ਲੀਡਰ ਹੀ ਨਹੀਂ ਮਿਲ ਰਹੇ, ਉਹ ਸਾਡੇ ਤੋਂ ਮੰਗ ਰਹੇ ਨੇ ਲੀਡਰ। ਭਗਵੰਤ ਮਾਨ ਕਹਿ ਰਿਹਾ ਸੀ ਇਹ, ਕਹਿੰਦੇ ਛੱਜ ਤਾਂ ਬੋਲੇ, ਛਾਨਣੀ ਵੀ ਬੋਲੇ। ਤੁਸੀਂ ਦੱਸੋ, ਇੱਥੇ ਬਾਈ ਇਲੈਕਸ਼ਨ ਆਈ, ਇਹਨਾਂ ਨੂੰ ਬੰਦਾ ਨਹੀਂ ਮਿਲਿਆ, ਇਹਨਾਂ ਨੇ ਕਾਂਗਰਸ 'ਚੋਂ ਰਿੰਕੂ ਲਿਆ। ਉਸ ਤੋਂ ਬਾਅਦ ਹੁਣ ਫੇਰ ਰਿੰਕੂ ਇਹਨਾਂ ਨੂੰ ਛੱਡ ਕੇ ਚਲੇ ਗਿਆ, ਫੇਰ ਬੰਦਾ ਨਹੀਂ ਮਿਲਿਆ, ਇਹਨਾਂ ਨੇ ਅਕਾਲੀਆਂ 'ਚੋਂ ਢੀਨੂ ਲਿਆ। ਆ ਹੁਸ਼ਿਆਰਪੁਰ ਦੇ ਵਿੱਚ ਇਹ ਚੱਬੇਵਾਲ ਨੂੰ ਕਾਂਗਰਸ 'ਚੋਂ ਲਿਆ ਕੇ ਖੜਾ ਕੀਤਾ ਹੈ। ਫਤਿਹਗੜ੍ਹ ਸਾਹਿਬ ਦੇ ਵਿੱਚ ਕਾਂਗਰਸ 'ਚੋਂ ਜੀਪੀ ਨੂੰ ਲਿਜਾ ਕੇ ਖੜਾ ਕੀਤਾ ਹੈ। ਮੈਂ ਪੁੱਛਣਾ ਚਾਹੁੰਦਾ ਹਾਂ ਕਿ ਬੰਦੇ ਤਾਂ ਤੁਹਾਨੂੰ ਨਹੀਂ ਮਿਲ ਰਹੇ, ਪਰ ਮੈਂ ਇਹ ਵੀ ਪੁੱਛਣਾ ਚਾਹੁੰਦਾ ਕਿ ਜਿਹੜੇ ਇਨਕਲਾਬ ਦੇ ਨਾਅਰੇ ਥੱਲੇ ਨੌਜਵਾਨ ਆਏ ਸੀ ਤੁਹਾਡੇ ਕੋਲ, ਜਿਨ੍ਹਾਂ ਨੇ ਆਪਣੇ ਘਰ ਦਾ ਦਾਅ 'ਤੇ ਲਾਤੇ, ਜਿਨ੍ਹਾਂ ਨੇ ਆਪਣੀ ਸਾਰਾ ਕੁਝ ਦਾਅ 'ਤੇ ਲਾ ਕੇ ਪਾਰਟੀ ਨੂੰ ਇਹ ਸਮਝ ਕੇ ਤਗੜਾ ਕੀਤਾ ਕਿ ਤੁਸੀਂ ਇਨਕਲਾਬੀ ਹੋ, ਉਹਨਾਂ ਨੂੰ ਕਿਉਂ ਨਹੀਂ ਟਿਕਟ? ਕਿਉਂ ਨੌਜਵਾਨਾਂ ਨੂੰ ਤੁਸੀਂ ਬਰਗਲਾ ਕੇ ਪਿੱਛੇ ਤਾਂ ਲਾਇਆ, ਲੇਕਿਨ ਟਿਕਟਾਂ ਨਹੀਂ? ਟਿਕਟਾਂ ਤੁਸੀਂ ਫੇਰ ਬਾਹਰ ਤੋਂ ਲਿਆ ਕੇ ਦਿੰਦੇ ਹੋ। ਤੁਸੀਂ ਪਹਿਲਾਂ ਕਹਿੰਦੇ ਸੀ ਅਸੀਂ ਤਾਂ ਫੜੀ ਵਾਲੇ ਨੂੰ ਵੀ MLA ਮੰਤਰੀ ਬਣਾ ਦਿੰਦੇ, ਹੁਣ ਕਿਉਂ ਨਹੀਂ ਦਿੱਤੀ ਉਹਨਾਂ ਨੂੰ ਟਿਕਟਾਂ ਜਿਹੜੇ ਤੁਹਾਡੇ ਪਿੱਛੇ ਲੱਗੇ ਹੋਏ ਸੀ? ਇਹਨਾਂ ਦੀਆਂ ਇਹ ਕਹਿੰਦੇ ਸੀ ਅਸੀਂ ਕਿਸੇ ਨਾਲ ਅਲਾਇੰਸ ਨਹੀਂ ਕਰਦੇ, ਹੁਣ ਕਾਂਗਰਸ ਨਾਲ ਵੀ ਕੀਤਾ ਹੋਇਆ, ਇਹ ਇੰਡੀਆ ਅਲਾਇੰਸ ਵਿੱਚ ਵੀ ਹੈਗੇ। ਇਹ ਕਹਿੰਦੇ ਸੀ ਅਸੀਂ ਬਾਹਰੋਂ ਬੰਦਾ ਨਹੀਂ ਲਿਆਉਂਦੇ, ਇਹ ਕਹਿੰਦੇ ਸੀ ਅਸੀਂ VIP ਕਲਚਰ ਖਤਮ ਕਰ ਦਾਂਗੇ, ਇਹ ਕਹਿੰਦੇ ਜੀ ਅਸੀਂ ਕਰਪਸ਼ਨ ਨਹੀਂ ਕਰਾਂਗੇ। ਇੱਥੇ ਦੁਨੀਆ ਭਰ ਦੀ ਕਰਪਸ਼ਨ ਹੋ ਰਹੀ, ਦੁਨੀਆ ਭਰ ਦੇ ਨਸ਼ੇ ਵਿਕ ਰਹੇ। ਕਿਹੜੀ ਆਈਡੀਓਲੋਜੀ ਪਰ ਭਗਵੰਤ ਮਾਨ ਖੜਾ ਹੈ? ਕਰ ਕਿਆ ਰਿਹਾ ਹੈ? ਮੈਂ ਪਹਿਲਾਂ ਕਿਹਾ ਸੀ ਸ਼ਰਾਬੀ ਨੂੰ ਤਾਂ ਕੋਈ ਨਿਆਣਾ ਨਹੀਂ ਫੜਾਉਂਦਾ, ਆਪਾਂ ਪੰਜਾਬ ਸਾਂਭੀ ਜਾਂਦੇ ਹਾਂ। ਤੇ ਅੱਜ ਪੰਜਾਬ ਦਾ ਇੰਨਾ ਬੜਾ ਨੁਕਸਾਨ ਹੋ ਗਿਆ, ਪਿਛਲੇ 2 ਸਾਲ ਕਾਲੇ ਅੱਖਰਾਂ 'ਚ ਲਿਖਣ ਵਾਲੇ ਸਾਲ ਬਣ ਗਏ ਆ। ਤੇ ਜੇ ਇਹ ਹੋਰ ਥੋੜ੍ਹੀ ਦੇਰ ਰਹਿ ਗਏ ਤਾਂ ਇਹ ਪੰਜਾਬ ਨੂੰ ਬਿਲਕੁਲ ਮਲੀਆ ਮੇਟ ਕਰ ਦੇਣਗੇ। ਮੈਂ ਇਹ ਦੱਸ ਰਿਹਾ ਤੁਹਾਨੂੰ ਕਿ ਆਹ 4 ਤਰੀਕ ਲੰਘਣੀ ਹੈ, 2 ਮਹੀਨੇ ਦੇ ਵਿੱਚ ਇਹ ਜਿਹੜੀ ਸਰਕਾਰ ਹੈ ਚਲਦੀ ਹੋ ਜਾਣੀ ਹੈ, ਗਿਰ ਜਾਣੀ ਹੈ। ਪੰਜਾਬ ਦੇ ਪੁੱਤਾਂ ਦੇ ਉੱਪਰ NSA ਲੱਗ ਗਈ, ਪੰਜਾਬ ਦੇ ਪੁੱਤਾਂ ਨੂੰ ਡਿਬਰੂਗੜ੍ਹ ਦੇ ਵਿੱਚ ਭੇਜ ਦਿੱਤਾ ਗਿਆ, ਜੇਲ੍ਹਾਂ ਭਰ ਦਿੱਤੀਆਂ ਗਈਆਂ ਲਗਾਤਾਰ। ਮਾਹੌਲ ਫੇਰ ਉਹੀ 84 ਤੋਂ ਲੈ ਕੇ 95 ਤੱਕ ਦਾ ਜੋ ਦੌਰ ਪੰਜਾਬ ਨੇ ਦੇਖਿਆ, ਉਹ ਸਾਹਮਣੇ ਹੂਬਹੂ ਖੜਾ ਕਰ ਦਿੱਤਾ। ਇਹ ਉਸ ਮਾਹੌਲ ਦੇ ਵਿੱਚੋਂ ਕਿਵੇਂ ਗੁਜ਼ਰੇ? ਪੰਜਾਬ ਦੇ ਲੋਕ ਸੱਚੀ ਮੁੱਚੀ ਇਹਨਾਂ ਨੂੰ ਸੱਚੇ ਸਮਝ ਕੇ ਗੱਲਾਂ ਵਿੱਚ ਆ ਗਏ। ਇਹਨਾਂ ਨੇ ਲੋਕਾਂ ਨੂੰ ਬੜਾ ਭਾਰੀ ਧੋਖਾ ਦਿੱਤਾ ਹੈ। ਕਿਸਾਨੀ ਨੂੰ ਇਹ ਕਹਿੰਦਾ ਜੀ ਮੈਂ ਕਿਸਾਨ ਦਾ ਪੁੱਤ ਹੈ, ਤੁਸੀਂ ਮੈਨੂੰ ਜਿਤਾਓ। ਜਿੰਨਾ ਕਿਸਾਨੀ ਦਾ ਨੁਕਸਾਨ ਭਗਵੰਤ ਮਾਨ ਨੇ ਕੀਤਾ ਕਦੇ ਕਿਸੇ ਨੇ ਨਹੀਂ ਕੀਤਾ। 12,000 ਮੁਆਵਜ਼ਾ ਹੁੰਦਾ ਸੀ, ਮੈਂ 2-3 ਮਹੀਨੇ ਮੁੱਖ ਮੰਤਰੀ ਰਿਹਾ, 17,000 ਕਰਕੇ 17,000 ਦਾ ਜਿੰਨਾ ਨਰਮਾ ਮਾਲ ਵਿੱਚ ਖਰਾਬ ਹੋਇਆ ਸੀ ਸਭ ਨੂੰ ਮੁਆਵਜ਼ਾ 17,000 ਪਲੱਸ 10% ਉਹਨਾਂ ਦੇ ਚੋਗਿਆਂ ਨੂੰ ਲੇਬਰ ਨੂੰ ਵੀ ਦਿੱਤਾ। ਤੇ ਇਸ ਬੰਦੇ ਨੇ ਕਿਹਾ ਸੀ ਮੈਂ ਮੁਰਗੀਆਂ ਦੇ ਵੀ ਦੇਵਾਂਗਾ, ਆਂਡਿਆਂ ਦੇ ਵੀ ਦੇਵਾਂਗਾ। 5 ਰੁਪਏ ਕਿਸੇ ਦੇ ਹੱਥ ਤੇ ਮੁਆਵਜ਼ਾ ਨਹੀਂ ਰੱਖਿਆ। ਮੁਆਵਜ਼ਾ 17,000 ਤੋਂ ਘਟਾ ਕੇ 6700 ਕਰਤਾ। ਕਿਸਾਨਾਂ ਦੀ ਉਹ ਕਟਾਈ ਕੀਤੀ ਹੈ ਇਹਨੇ।
ਹਰਿਆਣੇ 'ਚੋਂ ਆ ਕੇ ਇੱਧਰ ਗੋਲੀਆਂ ਚਲਾਈਆਂ, ਜੀ ਸਾਡੇ ਕਿਸਾਨ ਮਾਰਿਆ ਗਿਆ, ਸਾਡੇ ਉੱਥੇ ਨੌਜਵਾਨ ਔਰ ਕਿਸਾਨ ਫੱਟੜ ਹੋਏ, ਕਿਸੇ ਤੇ ਇਹਨੇ ਕੋਈ ਕਾਰਵਾਈ ਨਹੀਂ ਕੀਤੀ। ਜੀ ਸਿੱਖੀ ਦੇ ਖਿਲਾਫ ਇਹ ਕਹਿੰਦਾ ਸੀ ਮੈਂ ਸਿੱਖ ਹਾਂ। ਇਹਨੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਗ੍ਰੰਥੀ ਦੱਸਿਆ। ਇਹਨੇ SGPC ਦਾ ਐਕਟ ਅਮੈਂਡ ਕੀਤਾ ਜਿਹੜਾ ਅੱਜ ਤੱਕ ਨਾ ਕਾਂਗਰਸ ਕਰ ਸਕੀ, ਨਾ BJP ਕਰ ਸਕੀ, ਨਾ ਅੰਗਰੇਜ਼ ਕਰ ਸਕੇ। ਔਰ ਇਹ ਸੰਧੀ ਸੀ ਕਿ SGPC ਦਾ ਜਿਹੜਾ 1925 ਦਾ ਸਿੱਖ ਐਕਟ ਹੈ ਉਹਨੂੰ ਤੁਸੀਂ ਅਮੈਂਡ ਨਹੀਂ ਕਰ ਸਕਦੇ ਬਿਨਾ ਕੌਨਫੀਡੈਂਸ ਲਏ ਵੇ SGPC ਨੂੰ ਜਾਂ ਸਿੱਖ ਕੌਮ ਨੂੰ। ਇਸ ਨੇ ਲੋਕਾਂ ਦੇ ਨਾਲ ਗਰਦਾਰੀ ਕੀਤੀ, ਸਿੱਖਾਂ ਦੇ ਨਾਲ, ਸਿੱਖਾਂ ਦੇ ਕਾਨੂੰਨ ਨੂੰ ਇਹਨੇ ਅਮੈਂਡ ਕੀਤਾ। ਅਜਿਹੇ ਬੰਦੇ ਨੂੰ ਕਿਆ ਰਗੜ ਕੇ ਫੋੜੇ ਪਰ ਲਾਣਾ? ਕਿੱਧਰ ਦਾ ਇਹ ਸਿੱਖ ਹੈ, ਕਿੱਧਰ ਦਾ ਇਹ ਕਿਸਾਨ ਹੈ? ਇਹ ਦੁਸ਼ਮਣ ਹੈ ਇਹਨਾਂ ਜਮਾਤਾਂ ਦਾ। ਇਸ ਬੰਦੇ ਦਾ ਕਿਆ ਦੀਨ ਧਨ ਮੈਂ ਮੈਨੂੰ ਨਹੀਂ ਪਤਾ, ਲੇਕਿਨ ਇਹ ਸਿੱਖ ਨਹੀਂ ਹੈ, ਇਹ ਕਿਸਾਨ ਨਹੀਂ ਹੈ, ਇਹ ਪੰਜਾਬ ਵਿਰੋਧੀ ਬੰਦਾ ਹੈ। ਤੁਸੀਂ ਕਹਿ ਰਹੇ ਹੋ ਕਿ ਸਿੱਖ ਨਹੀਂ, ਕਿਸਾਨ ਨਹੀਂ, ਪਰ ਮੁੱਖ ਮੰਤਰੀ ਸਾਹਿਬ ਤਾਂ ਇਹ ਕਹਿੰਦੇ ਕਿ ਅਸੀਂ ਰਾਤ ਨੂੰ 2-2 ਵਜੇ ਤੱਕ ਮੀਟਿੰਗਾਂ ਕਰਵਾਉਂਦੇ ਰਹੇ ਹਾਂ ਕਿਸਾਨਾਂ ਦੀਆਂ। ਅੱਜ ਤੱਕ ਕਿਹੜਾ ਮੁੱਖ ਮੰਤਰੀ ਜਿਹੜਾ ਰਾਤ ਨੂੰ 2-2 ਵਜੇ ਤੱਕ ਉੱਠਦਾ ਰਿਹਾ? ਹਾਲਾਂਕਿ ਅਸੀਂ ਤੁਹਾਨੂੰ ਦੇਖਦੇ ਰਹੇ ਹਾਂ, ਤੁਸੀਂ ਚੱਲਦੇ ਫਿਰਦੇ ਰਹੇ ਹੋਗੇ। ਉਹ ਕਹਿੰਦਾ ਜੀ ਮੈਂ ਵਕੀਲ ਬਣਿਆ, ਇਹੀ ਕਹਿੰਦਾ ਕਿਸਾਨਾਂ ਦਾ। ਇਹੋ ਜਿਹੇ ਮਾੜੇ ਵਕੀਲ ਤੇ ਕਿਆ ਕਰਾਉਣਾ ਹੈ ਜਿਹੜਾ ਸਾਰੇ ਕੇਸ ਹਾਰ ਜਾਵੇ? ਉਹ ਇਹੋ ਜਿਹੇ ਵਕੀਲ ਨੂੰ ਕਰਨਾ ਚਾਹੀਦਾ। ਅਜਿਹੇ ਮੀਡੀਏਟਰ, ਇਹੋ ਜਿਹੇ ਲੀਡਰ ਤੋਂ ਕਿਆ ਕਰਾਉਣਾ ਜਿਹੜਾ ਆਪਣੇ ਬੰਦਿਆਂ ਪਰ ਤਾਂ ਚਲਵਾਵੇ ਗੋਲੀਆਂ, ਉਹਨਾਂ ਨੂੰ ਕਰੇ ਫੱਟੜ, ਉਹਨਾਂ ਪਰ ਅਥਰੂ ਗੈਸ ਚੱਲੇ ਤੇ ਦੂਜਿਆਂ ਤੇ ਕੋਈ ਕਾਰਵਾਈ ਨਾ ਬਾਈ ਨਾ ਕਰੇ। ਜਿਹੜਾ ਜਲੰਧਰ ਸੀਟ ਆ, ਇਸ ਨੂੰ ਕਾਫੀ ਹੌਟ ਸੀਟ ਮੰਨਿਆ ਗਿਆ। ਜਦੋਂ ਬਾਈ ਇਲੈਕਸ਼ਨ ਹੋਈ ਉਦੋਂ ਚੌਧਰੀ ਪਰਿਵਾਰ ਤੁਹਾਡੇ ਨਾਲ ਹਿੱਕ ਠੋਕ ਕੇ ਖੜਾ ਸੀ। ਚੌਧਰੀ ਪਰਿਵਾਰ ਨੂੰ ਟਿਕਟ ਦਿੱਤੀ ਗਈ। ਇਸ ਵਾਰ ਜਿਹੜਾ ਕਿ ਉਹ ਵੀ ਬਦਲ ਚੁੱਕੇ ਨੇ। ਇਹ ਚੌਧਰੀ ਪਰਿਵਾਰ ਦੇ ਨਾਲ ਮੈਂ ਖੜਾ ਸੀ ਹਿੱਕ ਠੋਕ ਕੇ ਜਦੋਂ ਉਹਨਾਂ ਨੂੰ ਟਿਕਟ ਮਿਲੀ। ਮੌਕੇ ਦੀ ਸਰਕਾਰ ਨੂੰ ਕਿਵੇਂ ਦੇਖਦੇ ਹੋ? ਜਿਹੜੇ ਵੱਡੇ ਵੱਡੇ ਵਾਅਦੇ, ਗਰੰਟੀਆਂ ਦੇ ਕੇ ਸਰਕਾਰ ਆਈ, ਉਹ ਗਰੰਟੀਆਂ ਦੇ ਵਿੱਚੋਂ ਕਿੰਨੀਆਂ ਗਰੰਟੀਆਂ ਪੂਰੀਆਂ ਹੋਈਆਂ? ਕਿਉਂਕਿ ਤੁਸੀਂ ਇੱਕ ਚੋਣ ਕੈਂਪੇਨ ਕਰ ਰਹੇ ਹੋ, ਲੋਕਾਂ ਦੇ ਵਿੱਚ ਵਿਚਰਦੇ ਹੋ। 26 ਜਨਵਰੀ ਦਾ ਤੇ 15 ਅਗਸਤ ਦਾ ਇੱਕ ਐਸਾ ਦਿਨ ਹੁੰਦਾ ਸੰਵਿਧਾਨ ਦਾ ਜਦੋਂ ਮੁੱਖ ਮੰਤਰੀ ਸਟੇਜ ਤੇ ਖੜ ਕੇ ਆਪਣੀਆਂ ਸਰਕਾਰ ਦੀਆਂ ਉਪਲਬਧੀਆਂ ਗਿਣਾਉਂਦਾ ਹੈ। ਪਰ ਮੁੱਖ ਮੰਤਰੀ ਕੋਲ ਕੋਈ ਸਰਕਾਰ ਦੀ ਉਪਲਬਧੀ ਗਿਣਾਉਣ ਨੂੰ ਹੈ ਹੀ ਨਹੀਂ ਸੀ। ਉਹ ਆਪਣੀ ਉਪਲਬਧੀ ਗਿਣਾਉਣ ਲੱਗ ਗਿਆ। ਕਹਿੰਦਾ ਜੀ ਮੇਰੇ ਖੁਸ਼ੀ ਆਉਣ ਵਾਲੀ ਹੈ। ਉਹ ਯਾਰ ਤੂੰ ਸਰਕਾਰ ਦੀ ਗੱਲ ਕਰ। ਥੋੜੇ ਦਿਨਾਂ ਬਾਅਦ ਉਹਦੇ ਬੱਚਾ ਹੋਇਆ ਤਾਂ ਮੈਨੂੰ ਪੱਤਰਕਾਰ ਕਹਿੰਦੇ ਬਈ ਜੀ ਉਹਨਾਂ ਦੇ ਬੱਚਾ ਹੋਇਆ, ਤੁਹਾਡਾ ਕਿਆ ਕਹਿਣਾ? ਮੈਂ ਕਿਹਾ ਜੀ ਉਹਨਾਂ ਨੇ ਐਲਾਨ ਕੀਤਾ ਸੀ ਕਿ ਬੱਚਾ ਹੋਣਾ ਹੈ ਤੇ ਅੱਜ ਬੱਚਾ ਹੋਇਆ। ਮੈਂ ਉਹਨਾਂ ਨੂੰ ਵਧਾਈ ਦਿੰਦਾ, ਪਰ 2 ਸਾਲ ਤੋਂ ਪਹਿਲੇ ਹੀ ਐਲਾਨ ਹੈ ਜਿਹੜਾ ਉਹਨਾਂ ਦਾ ਪੂਰਾ ਹੋਇਆ, ਹੋਰ ਤਾਂ ਕੁਝ ਕੀਤਾ ਨਹੀਂ। ਕਿ ਤੁਸੀਂ ਕਹਿੰਦੇ ਹੋ ਕਿ ਆਮ ਆਦਮੀ ਨੇ ਕੀ ਕੀਤਾ? ਇਹਨਾਂ ਨੇ 2 ਸਾਲ ਦੇ ਵਿੱਚ ਨੁਕਸਾਨ ਕੀਤਾ ਪੰਜਾਬ ਦਾ। 80,000 ਕਰੋੜ ਕਰਜ਼ਾ ਲੈ ਲਿਆ, 1 ਰੁਪਈਆ ਥੱਲੇ ਕਿਤੇ ਲੱਗਿਆ ਵਾ ਨਹੀਂ ਲੱਗਦਾ। ਇਸ ਕਰਕੇ ਇਹਨਾਂ ਨੇ ਸਾਡੇ ਪੈਸੇ ਜਹਾਜ਼ਾਂ ਦੇ ਧੂਏ 'ਚ ਰੋਲ ਕੇ ਇਹਨਾਂ ਨੇ ਆਮ ਆਦਮੀ ਪਾਰਟੀ ਦੀ ਮਸ਼ਹੂਰੀਆਂ ਕਰਨ ਵਾਸਤੇ ਸਾਡਾ ਪੈਸਾ ਖਤਮ ਕਰਤਾ। ਇਹ ਲੋਕ ਕਿਸੇ ਤਰ੍ਹਾਂ ਵੀ ਪੰਜਾਬ ਦੇ ਪ੍ਰਸ਼ਾਸਕ ਰਾਜੇ ਜਾਂ ਮੁੱਖ ਮੰਤਰੀ ਰਹਿਣ ਦੇ ਕਾਬਿਲ ਨਹੀਂ ਹੈ। ਜਿਹੜੇ ਕਹਿੰਦੇ ਸੀ ਖੜਾਂਗੇ ਨਾ ਤੇਰੇ ਛੱਡ ਕੇ ਮੈਦਾਨ ਭੱਜ ਗਏ, ਤੁਸੀਂ ਵੀ ਪਿਛਲੀ ਇੰਟਰਵਿਊ ਦੇ ਵਿੱਚ ਇੱਕ ਜ਼ਿਕਰ ਕੀਤਾ। ਉਹ ਕਿਹੜੇ ਬੰਦੇ ਸੀ ਜਿਹੜੇ ਮੈਦਾਨ ਛੱਡ ਕੇ ਭੱਜ ਗਏ? ਮੌਸਮ ਵਾਂਗੂ ਬਦਲ ਗਏ, ਅਸੀਂ ਰੁੱਖਾਂ ਵਾਂਗੂ ਖੜੇ ਰਹੇ। ਲੋਕ ਉਸੇ ਤਰ੍ਹਾਂ ਖੜੇ ਆ ਰੁੱਖਾਂ ਵਾਂਗੂ। ਲੋਕ ਪਾਰਟੀ ਦੀ ਮਦਦ ਕਰ ਰਹੇ ਆ। ਜਿਵੇਂ ਪੰਜਾਬ ਦੇ ਮੌਸਮ ਬਦਲ ਰਹੇ ਨੇ, ਉਵੇਂ ਜ਼ਿਕਰੀ ਸਿਆਸਤਦਾਨ ਵੀ ਬਦਲ ਰਹੇ ਨੇ। ਤੁਹਾਡੇ ਅਜ਼ੀਜ਼ ਰਹੇ ਦਲਵੀਰ ਸਿੰਘ ਗੋਲਡੀ, ਉਹ ਵੀ ਆਮ ਆਦਮੀ ਪਾਰਟੀ ਚਲੇ ਗਏ। ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਦੇ ਵੱਲੋਂ ਕੱਲ ਇੱਕ ਕੰਪੇਨ ਕਰੀ ਜਾ ਰਹੀ ਸੀ, ਕਹਿ ਰਹੇ ਸੀ ਕਿ ਦੂਜੀਆਂ ਪਾਰਟੀਆਂ ਨੂੰ ਲੀਡਰ ਹੀ ਨਹੀਂ ਮਿਲ ਰਹੇ, ਉਹ ਸਾਡੇ ਤੋਂ ਮੰਗ ਰਹੇ ਨੇ ਲੀਡਰ। ਕਹਿੰਦੇ ਛੱਜ ਤਾਂ ਬੋਲੇ, ਛਾਨਣੇ ਵੀ ਬੋਲੇ। ਤੁਸੀਂ ਦੱਸੋ, ਇੱਥੇ ਬਾਈ ਇਲੈਕਸ਼ਨ ਆਈ, ਇਹਨਾਂ ਨੂੰ ਬੰਦਾ ਨਹੀਂ ਮਿਲਿਆ, ਇਹਨਾਂ ਨੇ ਕਾਂਗਰਸ ਚੋਂ ਰਿੰਕੂ ਲਿਆ। ਉਸ ਤੋਂ ਬਾਅਦ ਹੁਣ ਫੇਰ ਰਿੰਕੂ ਇਹਨਾਂ ਨੂੰ ਛੱਡ ਕੇ ਚਲੇ ਗਿਆ, ਫੇਰ ਬੰਦਾ ਨਹੀਂ ਮਿਲਿਆ, ਇਹਨਾਂ ਨੇ ਅਕਾਲੀਆਂ ਨੂੰ ਲਿਆ। ਮੈਂ ਪਹਿਲਾਂ ਕਿਹਾ ਸੀ ਸ਼ਰਾਬੀ ਨੂੰ ਤਾਂ ਕੋਈ ਨਿਆਣਾ ਨਹੀਂ ਫੜਾਉਂਦਾ, ਆਪਾਂ ਪੰਜਾਬ ਸਾਂਭੀ ਜਾਂਦੇ ਹਾਂ। ਤੇ ਅੱਜ ਪੰਜਾਬ ਦਾ ਇੰਨਾ ਬੜਾ ਨੁਕਸਾਨ ਹੋ ਗਿਆ। ਪਿਛਲੇ 2 ਸਾਲ ਕਾਲੇ ਅੱਖਰਾਂ 'ਚ ਲਿਖਣ ਵਾਲੇ ਸਾਲ ਬਣ ਗਏ ਆ। ਤੇ ਜੇ ਇਹ ਹੋਰ ਥੋੜੀ ਦੇਰ ਰਹਿ ਗਏ ਤਾਂ ਇਹ ਪੰਜਾਬ ਨੂੰ ਬਿਲਕੁਲ ਮਲੀਆ ਮੀਟ ਕਰ ਦੇਣਗੇ। ਇਹਨਾਂ ਨੇ ਲੋਕਾਂ ਨੂੰ ਬੜਾ ਭਾਰੀ ਧੋਖਾ ਦਿੱਤਾ ਹੈ। ਕਿਸਾਨੀ ਨੂੰ ਇਹ ਕਹਿੰਦਾ ਜੀ ਮੈਂ ਕਿਸਾਨ ਦਾ ਪੁੱਤ ਹਾਂ, ਤੁਸੀਂ ਮੈਨੂੰ ਜਿਤਾਓ। ਜਿੰਨਾ ਕਿਸਾਨੀ ਦਾ ਨੁਕਸਾਨ ਭਗਵੰਤ ਮਾਨ ਨੇ ਕੀਤਾ ਕਦੇ ਕਿਸੇ ਨੇ ਨਹੀਂ ਕੀਤਾ। ਤੇ ਇਸ ਬੰਦੇ ਨੇ ਕਿਹਾ ਸੀ ਮੈਂ ਮੁਰਗੀਆਂ ਦੇ ਵੀ ਦੇਵਾਂਗਾ, ਆਂਡਿਆਂ ਦੇ ਵੀ ਦੇਵਾਂਗਾ। 5 ਰੁਪਏ ਕਿਸੇ ਦੇ ਹੱਥ ਦੇ ਮੁਆਵਜ਼ਾ ਨਹੀਂ ਰੱਖਿਆ।
ਮੁਆਵਜ਼ਾ 17,000 ਤੋਂ ਘਟਾ ਕੇ 6700 ਕਰਤਾ। ਸਿੱਖੀ ਦੇ ਖਿਲਾਫ ਇਹ ਕਹਿੰਦਾ ਸੀ ਮੈਂ ਸਿੱਖ ਹਾਂ। ਇਹਨੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਗ੍ਰੰਥੀ ਦੱਸਿਆ। ਸਿੱਖਾਂ ਦੇ ਕਾਨੂੰਨ ਨੂੰ ਇਹਨੇ ਅਮੈਂਡ ਕੀਤਾ। ਅਜਿਹੇ ਬੰਦੇ ਨੂੰ ਕਿਆ ਰਗੜ ਕੇ ਫੋੜੇ ਪਰ ਲਾਣਾ, ਕਿੱਧਰ ਦਾ ਇਹ ਸਿੱਖ ਹੈ? ਸਿਰ ਤੇ ਤਾਜ ਵੇਖਣ ਨੂੰ ਜਵਾਨਾ ਰੁਕ ਗਿਆ ਏ, ਫਿਰ ਉਹੀ ਪਰਵਾਜ਼ ਵੇਖਣ ਨੂੰ। ਤਾਂ ਵਾਕਈ ਜਿਹੜਾ ਕਿ ਜਵਾਨਾ ਇੱਕ ਸਮੇਂ ਦੇ ਲਈ ਰੁਕ ਗਿਆ ਸੀ ਕਿ ਸਰਦਾਰ ਚਰਨਜੀਤ ਸਿੰਘ ਚੰਨੀ ਜਿਹੜੇ ਕਿ ਸਾਬਕਾ ਮੁੱਖ ਮੰਤਰੀ ਨੇ, ਫਿਰ ਕਦੋਂ ਲੋਕਾਂ ਦੇ ਵਿੱਚ ਵਿਚਰਨਗੇ, ਕਦੋਂ ਜਿਹੜਾ ਕਿ ਸਾਡੇ ਮੁੱਦਿਆਂ ਦੀ ਗੱਲ ਕਰਨਗੇ। ਤਾਂ ਸਾਡੇ ਨਾਲ ਅੱਜ ਸਾਬਕਾ ਸੀਐਮ ਮੌਜੂਦ ਨੇ। ਚੰਨੀ ਸਾਹਿਬ ਬਹੁਤ ਸਵਾਗਤ ਆ। ਵਾਹਿਗੁਰੂ ਜੀ ਕਾ ਖਾਲਸਾ। ਧੰਨਵਾਦ। ਜਿਵੇਂ ਮੈਂ ਸ਼ੁਰੂਆਤ ਦੇ ਵਿੱਚ ਕਿਹਾ ਕਿ ਕਲੇਜੇ ਤੀਰ ਵੇਖਣ ਨੂੰ, ਸਿਰ ਤੇ ਤਾਜ ਵੇਖਣ ਨੂੰ ਜਵਾਨਾ ਰੁਕ ਗਿਆ ਏ, ਫਿਰ ਉਹੀ ਪਰਵਾਜ਼ ਵੇਖਣ ਨੂੰ। ਵਾਕਈ ਜਵਾਨਾ ਰੁਕ ਗਿਆ ਸੀ ਇੱਕ ਸਮੇਂ ਦੇ ਲਈ। ਪਰਮਾਤਮਾ ਦੀ ਮੌਜ ਹੁੰਦੀ ਹੈ, ਉਹ ਜਿੱਥੇ ਰੱਖਦਾ ਉੱਥੇ ਬੰਦੇ ਨੂੰ ਰਹਿਣਾ ਚਾਹੀਦਾ। ਤਾਂ ਇੱਕ ਵਾਰ ਜ਼ਰੂਰ ਹਾਰ ਦੇ ਕਾਰਨ ਔਰ ਕੰਮ ਨਹੀਂ ਸੀ ਲੋਕਾਂ ਵਾਸਤੇ, ਲੇਕਿਨ ਮੈਂ ਫਿਰ ਵੀ ਲੋਕਾਂ 'ਚ ਵਿਚਰਦਾ ਰਿਹਾ ਅਤੇ ਅੱਜ ਫਿਰ ਮੌਕਾ ਲੋਕ ਔਰ ਪਰਮਾਤਮਾ ਵੱਲੋਂ ਦਿੱਤਾ ਜਾ ਰਿਹਾ ਅਤੇ ਇਲੈਕਸ਼ਨ ਦਾ ਟਿਕਟ ਮਿਲਿਆ। ਜਲੰਧਰ ਵਿੱਚ ਆਇਆ, ਵੱਡਾ ਉਤਸ਼ਾਹ ਜਿਹੜਾ ਹੈ ਲੋਕਾਂ ਦਾ ਦੇਖਣ ਨੂੰ ਮਿਲ ਰਿਹਾ ਇੱਥੇ, ਅਤੇ ਲੋਕ ਆਪ ਉਮੜ ਕੇ ਮੀਟਿੰਗਾਂ ਕਰਾ ਰਹੇ। ਮੇਰੀ ਇਲੈਕਸ਼ਨ ਲੋਕ ਹੀ ਚਲਾ ਰਹੇ, ਮੈਂ ਨਹੀਂ ਚਲਾ ਰਿਹਾ, ਅਤੇ ਵੱਡੇ ਪੱਧਰ 'ਤੇ ਮੈਨੂੰ ਰੁਝਾਨ ਦਿਖ ਰਿਹਾ। ਚੰਨੀ ਸਾਹਿਬ, ਜਿਹੜਾ ਜਲੰਧਰ ਸੀਟ ਆ ਇਸ ਨੂੰ ਕਾਫੀ ਹੌਟ ਸੀਟ ਮੰਨਿਆ ਗਿਆ। ਜਦੋਂ ਬਾਈ ਇਲੈਕਸ਼ਨ ਹੋਈ ਉਦੋਂ ਚੌਧਰੀ ਪਰਿਵਾਰ ਤੁਹਾਡੇ ਨਾਲ ਹਿੱਕ ਠੋਕ ਕੇ ਖੜਾ ਸੀ। ਚੌਧਰੀ ਪਰਿਵਾਰ ਨੂੰ ਟਿਕਟ ਦਿੱਤੀ ਗਈ। ਇਸ ਵਾਰ ਜਿਹੜਾ ਕਿ ਉਹ ਵੀ ਬਦਲ ਚੁੱਕੇ ਨੇ। ਨਹੀਂ, ਚੌਧਰੀ ਪਰਿਵਾਰ ਦੇ ਨਾਲ ਮੈਂ ਖੜਾ ਸੀ ਇੱਕ ਠੋਕ ਕੇ। ਜਦੋਂ ਉਹਨਾਂ ਨੂੰ ਟਿਕਟ ਮਿਲੀ ਤਾਂ ਉਹਨਾਂ ਨੇ ਮੈਨੂੰ ਕਿਹਾ ਸੀ ਕਿ ਅਸੀਂ ਤੁਹਾਡੇ ਘਰ ਆਉਣਾ ਹੈ ਤੁਹਾਨੂੰ ਕਹਿਣ ਵਾਸਤੇ। ਮੈਂ ਕਿਹਾ ਵੀ ਤੁਹਾਨੂੰ ਆਉਣ ਦੀ ਕਿਆ ਲੋੜ ਹੈ, ਤੁਹਾਨੂੰ ਪਾਰਟੀ ਨੇ ਟਿਕਟ ਦੇ ਦਿੱਤੀ, ਮੈਂ ਆ ਰਿਹਾ। ਅਤੇ ਮੈਂ ਇੱਥੇ ਆ ਕੇ ਉਹਨਾਂ ਦੀ ਪੂਰੀ ਮਦਦ ਕੀਤੀ। ਲੇਕਿਨ ਉਹ ਕਿਸੇ ਮੈਨੂੰ ਇਹ ਲੱਗਦਾ ਕਿ ਉਹ ਸਿਰਫ ਇੰਨਾ ਹੀ ਚਾਹੁੰਦੇ ਕਿ ਉਹਨਾਂ ਦੇ ਪਰਿਵਾਰ ਵਿੱਚ ਹੀ ਸਭ ਕੁਝ ਰਹੇ। ਉਹਨਾਂ ਦੇ ਪਰਿਵਾਰ 'ਚ ਇੱਕ MLA ਹੈਗਾ ਅਤੇ MP ਵੀ ਪਹਿਲਾਂ ਰਿਹਾ, ਅਤੇ ਹੁਣ ਮਾਤਾ ਜੀ ਬਜ਼ੁਰਗ ਵੀ ਹੋ ਗਏ ਹੈ। ਸੋ ਜ਼ਰੂਰੀ ਨਹੀਂ ਸੀ ਕਿ ਉਹਨਾਂ ਨੂੰ ਟਿਕਟ ਮਿਲਦਾ। ਉਹਨਾਂ ਨੂੰ ਇਹ ਰੀਕਨਸਾਈਲ ਕਰਨਾ ਚਾਹੀਦਾ ਸੀ ਅਤੇ ਅੱਗੇ ਵਧਣਾ ਚਾਹੀਦਾ ਸੀ। ਚੰਨੀ ਸਾਹਿਬ, ਮੌਕੇ ਦੀ ਸਰਕਾਰ ਨੂੰ ਕਿਵੇਂ ਦੇਖਦੇ ਹੋ? ਜਿਹੜੇ ਵੱਡੇ ਵੱਡੇ ਵਾਅਦੇ ਗਰੰਟੀਆਂ ਦੇ ਕੇ ਸਰਕਾਰ ਆਈ, ਉਹ ਗਰੰਟੀਆਂ ਦੇ ਵਿੱਚੋਂ ਕਿੰਨੀਆਂ ਗਰੰਟੀਆਂ ਪੂਰੀਆਂ ਹੋਈਆਂ? ਕਿਉਂਕਿ ਤੁਸੀਂ ਇੱਕ ਚੋਣ ਕੰਪੇਨ ਕਰ ਰਹੇ ਹੋ, ਲੋਕਾਂ ਦੇ ਵਿੱਚ ਵਿਚਰਦੇ ਹੋ। ਪਿਛਲੀ 26 ਜਨਵਰੀ ਨੂੰ ਮੈਂ ਦੇਖਿਆ ਸੀ ਕਿ 26 ਜਨਵਰੀ ਦਾ ਅਤੇ 15 ਅਗਸਤ ਦਾ ਇੱਕ ਐਸਾ ਦਿਨ ਹੁੰਦਾ ਸੰਵਿਧਾਨ ਦਾ, ਜਦੋਂ ਮੁੱਖ ਮੰਤਰੀ ਸਟੇਜ 'ਤੇ ਖੜ੍ਹ ਕੇ ਆਪਣੀਆਂ ਸਰਕਾਰ ਦੀਆਂ ਉਪਲਬਧੀਆਂ ਗਿਣਾਉਂਦਾ। ਪਰ ਮੁੱਖ ਮੰਤਰੀ ਕੋਲ ਕੋਈ ਸਰਕਾਰ ਦੀ ਉਪਲਬਧੀ ਗਿਣਾਉਣ ਨੂੰ ਹੈ ਹੀ ਨਹੀਂ ਸੀ। ਉਹ ਆਪਣੀ ਉਪਲਬਧੀ ਗਿਣਾਉਣ ਲੱਗ ਗਿਆ। ਕਹਿੰਦਾ ਜੀ ਮੇਰੇ ਖੁਸ਼ੀ ਆਉਣ ਵਾਲੀ ਹੈ। ਉਹ ਯਾਰ ਤੂੰ ਸਰਕਾਰ ਦੀ ਗੱਲ ਕਰ। ਥੋੜ੍ਹੇ ਦਿਨਾਂ ਬਾਅਦ ਉਹਦੇ ਬੱਚਾ ਹੋਇਆ ਤਾਂ ਮੈਨੂੰ ਪੱਤਰਕਾਰ ਕਹਿੰਦੇ ਬਈ ਜੀ ਉਹਨਾਂ ਦੇ ਬੱਚਾ ਹੋਇਆ, ਤੁਹਾਡਾ ਕਿਆ ਕਹਿਣਾ? ਮੈਂ ਕਿਹਾ ਜੀ ਉਹਨਾਂ ਨੇ ਐਲਾਨ ਕੀਤਾ ਸੀ ਕਿ ਬੱਚਾ ਹੋਣਾ ਅਤੇ ਅੱਜ ਬੱਚਾ ਹੋਇਆ, ਮੈਂ ਉਹਨਾਂ ਨੂੰ ਵਧਾਈ ਦਿੰਦਾ। ਪਰ 2 ਸਾਲ 'ਚ ਪਹਿਲੇ ਹੀ ਐਲਾਨ ਹੈ ਜਿਹੜਾ ਉਹਨਾਂ ਦਾ ਪੂਰਾ ਹੋਇਆ, ਹੋਰ ਤਾਂ ਕੁਝ ਕੀਤਾ ਨਹੀਂ। ਤੁਸੀਂ ਤਾਂ ਮੈਨੂੰ ਦੱਸੋ, ਕਿਸੇ ਪੰਚਾਇਤ ਦੇ ਹੱਥ 'ਤੇ 5 ਰੁਪਏ ਨਹੀਂ ਰੱਖੇ, ਕਿਸੇ ਕਾਰਪੋਰੇਸ਼ਨ ਨੂੰ ਪੈਸੇ ਨਹੀਂ ਦਿੱਤੇ, ਔਰ ਬਾਹਰ ਕਿਸ ਤਰ੍ਹਾਂ ਕੂੜਾ ਪਿਆ ਜਲੰਧਰ ਦੇ ਵਿੱਚ। ਨਸ਼ਿਆਂ ਦੀ ਇੰਨੀ ਭਰਮਾਰ ਹੋ ਗਈ ਹੈ। ਇਹ ਕਹਿੰਦੇ ਸੀ ਅਸੀਂ ਇਨਕਲਾਬੀ ਹੈ, ਨਸ਼ਾ ਖਤਮ ਕਰ ਦਾਂਗੇ। ਇੱਥੇ ਜਲੰਧਰ ਦੇ ਵਿੱਚ ਸਭ ਤੋਂ ਬੜਾ ਇਸ਼ੂ ਹੀ ਨਸ਼ਿਆਂ ਦਾ ਹੈ। ਮਾਵਾਂ, ਭੈਣਾਂ, ਬੱਚੇ, ਨੌਜਵਾਨ ਮੁੰਡੇ ਮੇਰੇ ਸਾਹਮਣੇ ਖੜੇ ਹੋ ਜਾਂਦੇ ਜੀ ਸਾਡਾ ਨਸ਼ਾ ਖਤਮ ਕਰੋ। ਇਸ ਤਰੀਕੇ ਦੇ ਨਾਲ ਇੱਥੇ ਇਹਨਾਂ ਦੇ ਆਪਣੇ ਲੀਡਰ ਨਸ਼ਾ ਵਿਕਵਾ ਰਹੇ ਹੈ, ਜਿਹਦੇ ਕਰਕੇ ਇੱਥੇ ਅਰਾਜਕਤਾ ਫੈਲੀ ਹੋਈ ਹੈ। ਲੁੱਟਾਂ ਖੋਹਾਂ ਹੋ ਰਹੀਆਂ ਇੱਥੇ, ਦੜਾ ਸੱਟਾ ਚੱਲਦਾ ਇੱਥੇ, ਲਾਟਰੀ ਦਾ ਸਿਸਟਮ ਚੱਲਦਾ। ਜਿੰਨੀਆਂ ਕੁਰੀਤੀਆਂ ਸਮਾਜ ਦੇ ਵਿੱਚ ਹੋ ਸਕਦੀਆਂ ਉਸ ਤੋਂ ਵੀ ਜ਼ਿਆਦਾ ਇੱਥੇ ਜਲੰਧਰ ਦੇ ਵਿੱਚ ਇਹਨਾਂ ਦੇ ਆਪਣੇ ਲੀਡਰਾਂ ਵੱਲੋਂ ਫੈਲਾਈਆਂ ਜਾ ਰਹੀਆਂ, ਜਿਹਦੇ ਨਾਲ ਲੋਕ ਬੜੇ ਤੰਗ ਹੈ। ਅਤੇ ਇਸ ਕਰਕੇ ਕਿ ਤੁਸੀਂ ਕਹਿੰਦੇ ਹੋ ਕਿ ਆਮ ਆਦਮੀ ਨੇ ਕੀ ਕੀਤਾ, ਇਹਨਾਂ ਨੇ 2 ਸਾਲ ਦੇ ਵਿੱਚ ਨੁਕਸਾਨ ਕੀਤਾ ਪੰਜਾਬ ਦਾ। 80,000 ਕਰੋੜ ਕਰਜ਼ਾ ਲੈ ਲਿਆ, 1 ਰੁਪਈਆ ਥੱਲੇ ਕਿਤੇ ਲੱਗਿਆ ਵਾ ਨਹੀਂ ਲੱਗਦਾ। ਇਸ ਕਰਕੇ ਇਹਨਾਂ ਨੇ ਸਾਡੇ ਪੈਸੇ ਜਹਾਜ਼ਾਂ ਦੇ ਧੂਏ 'ਚ ਰੋਲਤੇ। ਇਹਨਾਂ ਨੇ ਆਮ ਆਦਮੀ ਪਾਰਟੀ ਦੀ ਮਸ਼ਹੂਰੀਆਂ ਕਰਨ ਵਾਸਤੇ ਸਾਡਾ ਪੈਸਾ ਖਤਮ ਕਰਤਾ। ਇਹ ਲੋਕ ਕਿਸੇ ਤਰ੍ਹਾਂ ਵੀ ਪੰਜਾਬ ਦੇ ਪ੍ਰਸ਼ਾਸਕ ਰਾਜੇ ਜਾਂ ਮੁੱਖ ਮੰਤਰੀ ਰਹਿਣ ਦੇ ਕਾਬਿਲ ਨਹੀਂ ਹੈ। ਜਿਹੜੇ ਕਹਿੰਦੇ ਸੀ ਖੜਾਂਗੇ ਨਾ ਤੇਰੇ ਛੱਡ ਕੇ ਮੈਦਾਨ ਭੱਜ ਗਏ, ਤੁਸੀਂ ਵੀ ਪਿਛਲੀ ਇੰਟਰਵਿਊ ਦੇ ਵਿੱਚ ਇੱਕ ਜ਼ਿਕਰ ਕੀਤਾ, ਤਾਂ ਕਿਹੜੇ ਬੰਦੇ ਸੀ ਜਿਹੜੇ ਮੈਦਾਨ ਛੱਡ ਕੇ ਭੱਜ ਗਏ? ਨਹੀਂ, ਉਹ ਤਾਂ ਕਿਸੇ ਨੇ ਇਹਦੇ ਬਾਰੇ ਪੁੱਛਿਆ ਸੀ, ਚੌਧਰੀ ਬਾਰੇ। ਜਾਂ ਸਾਡੇ ਅਸਲ ਦੇ ਵਿੱਚ 2-3 ਲੀਡਰ ਜ਼ਰੂਰ ਗਏ ਹੈ,
ਵਰਕਰ ਕੋਈ ਨਹੀਂ ਖੜਾ, ਲੋਕ ਉੱਥੇ ਹੀ ਖੜੇ ਆ। ਕਹਿੰਦਾ ਉਹ ਮੌਸਮ ਵਾਂਗੂ ਬਦਲ ਗਏ, ਅਸੀਂ ਰੁੱਖਾਂ ਵਾਂਗੂ ਖੜੇ ਰਹੇ। ਲੋਕ ਉਸੇ ਤਰ੍ਹਾਂ ਖੜੇ ਆ ਰੁੱਖਾਂ ਵਾਂਗੂ। ਲੋਕ ਪਾਰਟੀ ਦੀ ਮਦਦ ਕਰ ਰਹੇ ਆ। ਕਿਸੇ ਲੋਕਾਂ ਨੇ ਸਾਬਤ ਕਰਤਾ ਕਿ ਅਸੀਂ ਤੁਹਾਨੂੰ ਲੀਡਰ ਬਣਾਉਂਦੇ ਹੋ, ਤੁਸੀਂ ਸਾਨੂੰ ਵੋਟਰ ਨਹੀਂ ਬਣਾਉਂਦੇ। ਤੇ ਲੋਕ ਨੇ ਇਹ ਵੀ ਸਾਬਤ ਕਰਤਾ ਕਿ ਜੇ ਤੁਸੀਂ ਬਦਲੋਗੇ ਤਾਂ ਅਸੀਂ ਨਹੀਂ ਬਦਲਦੇ, ਅਸੀਂ ਆਪਣੀ ਪਾਰਟੀ ਔਰ ਸਮਾਜ ਔਰ ਲੋਕਾਂ ਦੀ ਬਿਹਤਰੀ ਵਾਸਤੇ ਖੜੇ ਆ। ਜਿਵੇਂ ਪੰਜਾਬ ਦੇ ਮੌਸਮ ਬਦਲ ਰਹੇ ਨੇ, ਉਵੇਂ ਜ਼ਿਕਰੀ ਸਿਆਸਤਦਾਨ ਵੀ ਬਦਲ ਰਹੇ ਨੇ। ਤੁਹਾਡੇ ਅਜ਼ੀਜ਼ ਰਹੇ ਦਲਵੀਰ ਸਿੰਘ ਗੋਲਡੀ, ਉਹ ਵੀ ਆਮ ਆਦਮੀ ਪਾਰਟੀ 'ਚ ਚਲੇ ਗਏ। ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਦੇ ਵੱਲੋਂ ਕੱਲ ਇੱਕ ਕੰਪੇਨ ਕਰੀ ਜਾ ਰਹੀ ਸੀ, ਕਹਿ ਰਹੇ ਸੀ ਕਿ ਦੂਜੀਆਂ ਪਾਰਟੀਆਂ ਨੂੰ ਲੀਡਰ ਹੀ ਨਹੀਂ ਮਿਲ ਰਹੇ, ਉਹ ਸਾਡੇ ਤੋਂ ਮੰਗ ਰਹੇ ਨੇ ਲੀਡਰ। ਭਗਵੰਤ ਮਾਨ ਕਹਿ ਰਿਹਾ ਸੀ ਇਹ, ਕਹਿੰਦੇ ਛੱਜ ਤਾਂ ਬੋਲੇ, ਛਾਨਣੀ ਵੀ ਬੋਲੇ। ਤੁਸੀਂ ਦੱਸੋ, ਇੱਥੇ ਬਾਈ ਇਲੈਕਸ਼ਨ ਆਈ, ਇਹਨਾਂ ਨੂੰ ਬੰਦਾ ਨਹੀਂ ਮਿਲਿਆ, ਇਹਨਾਂ ਨੇ ਕਾਂਗਰਸ ਚੋਂ ਰਿੰਕੂ ਲਿਆ। ਉਸ ਤੋਂ ਬਾਅਦ ਹੁਣ ਫੇਰ ਰਿੰਕੂ ਇਹਨਾਂ ਨੂੰ ਛੱਡ ਕੇ ਚਲੇ ਗਿਆ, ਫੇਰ ਬੰਦਾ ਨਹੀਂ ਮਿਲਿਆ, ਇਹਨਾਂ ਨੇ ਅਕਾਲੀਆਂ ਚੋਂ ਢੀਨੂ ਲਿਆ। ਆ ਹੁਸ਼ਿਆਰਪੁਰ ਦੇ ਵਿੱਚ ਇਹ ਚੱਬੇਵਾਲ ਨੂੰ ਕਾਂਗਰਸ ਚੋਂ ਲਿਆ ਕੇ ਖੜਾ ਕੀਤਾ ਹੈ। ਫਤਿਹਗੜ੍ਹ ਸਾਹਿਬ ਦੇ ਵਿੱਚ ਕਾਂਗਰਸ ਚੋਂ ਜੀਪੀ ਨੂੰ ਲਿਆ ਕੇ ਖੜਾ ਕੀਤਾ ਹੈ। ਮੈਂ ਪੁੱਛਣਾ ਚਾਹੁੰਦਾ ਹਾਂ ਕਿ ਬੰਦੇ ਤਾਂ ਤੁਹਾਨੂੰ ਨਹੀਂ ਮਿਲ ਰਹੇ, ਪਰ ਮੈਂ ਇਹ ਵੀ ਪੁੱਛਣਾ ਚਾਹੁੰਦਾ ਕਿ ਜਿਹੜੇ ਇਨਕਲਾਬ ਦੇ ਨਾਅਰੇ ਥੱਲੇ ਨੌਜਵਾਨ ਆਏ ਸੀ ਤੁਹਾਡੇ ਕੋਲ, ਜਿਨ੍ਹਾਂ ਨੇ ਆਪਣੇ ਘਰ ਦਾ ਦਾਅ 'ਤੇ ਲਾਤੇ, ਜਿਨ੍ਹਾਂ ਨੇ ਆਪਣੀ ਸਾਰਾ ਕੁਝ ਦਾਅ 'ਤੇ ਲਾ ਕੇ ਪਾਰਟੀ ਨੂੰ ਇਹ ਸਮਝ ਕੇ ਤਗੜਾ ਕੀਤਾ ਕਿ ਤੁਸੀਂ ਇਨਕਲਾਬੀ ਹੋ, ਉਹਨਾਂ ਨੂੰ ਕਿਉਂ ਨਹੀਂ ਟਿਕਟ? ਕਿਉਂ ਨੌਜਵਾਨਾਂ ਨੂੰ ਤੁਸੀਂ ਬਰਗਲਾ ਕੇ ਪਿੱਛੇ ਤਾਂ ਲਾਇਆ, ਲੇਕਿਨ ਟਿਕਟਾਂ ਨਹੀਂ? ਟਿਕਟਾਂ ਤੁਸੀਂ ਫੇਰ ਬਾਹਰ ਤੋਂ ਲਿਆ ਕੇ ਦਿੰਦੇ ਹੋ। ਤੁਸੀਂ ਪਹਿਲਾਂ ਕਹਿੰਦੇ ਸੀ ਅਸੀਂ ਤਾਂ ਫੜੀ ਵਾਲੇ ਨੂੰ ਵੀ MLA ਮੰਤਰੀ ਬਣਾ ਦਿੰਦੇ, ਹੁਣ ਕਿਉਂ ਨਹੀਂ ਦਿੱਤੀ ਉਹਨਾਂ ਨੂੰ ਟਿਕਟਾਂ ਜਿਹੜੇ ਤੁਹਾਡੇ ਪਿੱਛੇ ਲੱਗੇ ਹੋਏ ਸੀ? ਇਹਨਾਂ ਦੀਆਂ ਇਹ ਕਹਿੰਦੇ ਸੀ ਅਸੀਂ ਕਿਸੇ ਨਾਲ ਅਲਾਇੰਸ ਨਹੀਂ ਕਰਦੇ, ਹੁਣ ਕਾਂਗਰਸ ਨਾਲ ਵੀ ਕੀਤਾ ਹੋਇਆ, ਇਹ ਇੰਡੀਆ ਅਲਾਇੰਸ ਵਿੱਚ ਵੀ ਹੈਗੇ। ਇਹ ਕਹਿੰਦੇ ਸੀ ਅਸੀਂ ਬਾਹਰੋਂ ਬੰਦਾ ਨਹੀਂ ਲਿਆਉਂਦੇ, ਇਹ ਕਹਿੰਦੇ ਸੀ ਅਸੀਂ VIP ਕਲਚਰ ਖਤਮ ਕਰ ਦਾਂਗੇ, ਇਹ ਕਹਿੰਦੇ ਜੀ ਅਸੀਂ ਕਰਪਸ਼ਨ ਨਹੀਂ ਕਰਾਂਗੇ। ਇੱਥੇ ਦੁਨੀਆ ਭਰ ਦੀ ਕਰਪਸ਼ਨ ਹੋ ਰਹੀ, ਦੁਨੀਆ ਭਰ ਦੇ ਨਸ਼ੇ ਵਿਕ ਰਹੇ। ਕਿਹੜੀ ਆਈਡੀਓਲੋਜੀ ਪਰ ਭਗਵੰਤ ਮਾਨ ਖੜਾ ਹੈ? ਕਰ ਕਿਆ ਰਿਹਾ ਹੈ? ਮੈਂ ਪਹਿਲਾਂ ਕਿਹਾ ਸੀ ਸ਼ਰਾਬੀ ਨੂੰ ਤਾਂ ਕੋਈ ਨਿਆਣਾ ਨਹੀਂ ਫੜਾਉਂਦਾ, ਆਪਾਂ ਪੰਜਾਬ ਸਾਂਭੀ ਜਾਂਦੇ ਹਾਂ। ਤੇ ਅੱਜ ਪੰਜਾਬ ਦਾ ਇੰਨਾ ਬੜਾ ਨੁਕਸਾਨ ਹੋ ਗਿਆ, ਪਿਛਲੇ 2 ਸਾਲ ਕਾਲੇ ਅੱਖਰਾਂ 'ਚ ਲਿਖਣ ਵਾਲੇ ਸਾਲ ਬਣ ਗਏ ਆ। ਤੇ ਜੇ ਇਹ ਹੋਰ ਥੋੜ੍ਹੀ ਦੇਰ ਰਹਿ ਗਏ ਤਾਂ ਇਹ ਪੰਜਾਬ ਨੂੰ ਬਿਲਕੁਲ ਮਲੀਆ ਮੇਟ ਕਰ ਦੇਣਗੇ। ਮੈਂ ਇਹ ਦੱਸ ਰਿਹਾ ਤੁਹਾਨੂੰ ਕਿ ਆਹ 4 ਤਰੀਕ ਲੰਘਣੀ ਹੈ, 2 ਮਹੀਨੇ ਦੇ ਵਿੱਚ ਇਹ ਜਿਹੜੀ ਸਰਕਾਰ ਹੈ ਚਲਦੀ ਹੋ ਜਾਣੀ ਹੈ, ਗਿਰ ਜਾਣੀ ਹੈ। ਪੰਜਾਬ ਦੇ ਪੁੱਤਾਂ ਦੇ ਉੱਪਰ NSA ਲੱਗ ਗਈ, ਪੰਜਾਬ ਦੇ ਪੁੱਤਾਂ ਨੂੰ ਡਿਬਰੂਗੜ੍ਹ ਦੇ ਵਿੱਚ ਭੇਜ ਦਿੱਤਾ ਗਿਆ, ਜੇਲ੍ਹਾਂ ਭਰ ਦਿੱਤੀਆਂ ਗਈਆਂ ਲਗਾਤਾਰ। ਮਾਹੌਲ ਫੇਰ ਉਹੀ 84 ਤੋਂ ਲੈ ਕੇ 95 ਤੱਕ ਦਾ ਜੋ ਦੌਰ ਪੰਜਾਬ ਨੇ ਦੇਖਿਆ, ਉਹ ਸਾਹਮਣੇ ਹੂ ਖੜਾ ਕਰ ਦਿੱਤਾ। ਇਹ ਉਸ ਮਾਹੌਲ ਦੇ ਵਿੱਚੋਂ ਕਿਵੇਂ ਗੁਜ਼ਰੇ? ਪੰਜਾਬ ਦੇ ਲੋਕ ਸੱਚੀ ਮੁੱਚੀ ਇਹਨਾਂ ਨੂੰ ਸੱਚੇ ਸਮਝ ਕੇ ਗੱਲਾਂ ਵਿੱਚ ਆ ਗਏ। ਇਹਨਾਂ ਨੇ ਲੋਕਾਂ ਨੂੰ ਬੜਾ ਭਾਰੀ ਧੋਖਾ ਦਿੱਤਾ ਹੈ। ਕਿਸਾਨੀ ਨੂੰ ਇਹ ਕਹਿੰਦਾ ਜੀ ਮੈਂ ਕਿਸਾਨ ਦਾ ਪੁੱਤ ਹੈ, ਤੁਸੀਂ ਮੈਨੂੰ ਜਿਤਾਓ। ਜਿੰਨਾ ਕਿਸਾਨੀ ਦਾ ਨੁਕਸਾਨ ਭਗਵੰਤ ਮਾਨ ਨੇ ਕੀਤਾ ਕਦੇ ਕਿਸੇ ਨੇ ਨਹੀਂ ਕੀਤਾ। 12,000 ਮੁਆਵਜ਼ਾ ਹੁੰਦਾ ਸੀ, ਮੈਂ 2-3 ਮਹੀਨੇ ਮੁੱਖ ਮੰਤਰੀ ਰਿਹਾ, 17,000 ਕਰਕੇ 17,000 ਦਾ ਜਿੰਨਾ ਨਰਮਾ ਮਾਲ ਵਿੱਚ ਖਰਾਬ ਹੋਇਆ ਸੀ ਸਭ ਨੂੰ ਮੁਆਵਜ਼ਾ 17,000 ਪਲੱਸ 10% ਉਹਨਾਂ ਦੇ ਚੋਗਿਆਂ ਨੂੰ ਲੇਬਰ ਨੂੰ ਵੀ ਦਿੱਤਾ। ਤੇ ਇਸ ਬੰਦੇ ਨੇ ਕਿਹਾ ਸੀ ਮੈਂ ਮੁਰਗੀਆਂ ਦੇ ਵੀ ਦੇਵਾਂਗਾ, ਆਂਡਿਆਂ ਦੇ ਵੀ ਦੇਵਾਂਗਾ। 5 ਰੁਪਏ ਕਿਸੇ ਦੇ ਹੱਥ ਤੇ ਮੁਆਵਜ਼ਾ ਨਹੀਂ ਰੱਖਿਆ। ਮੁਆਵਜ਼ਾ 17,000 ਤੋਂ ਘਟਾ ਕੇ 6700 ਕਰਤਾ। ਕਿਸਾਨਾਂ ਦੀ ਉਹ ਕਟਾਈ ਕੀਤੀ ਹੈ ਇਹਨੇ। ਹਰਿਆਣੇ 'ਚੋਂ ਆ ਕੇ ਇੱਧਰ ਗੋਲੀਆਂ ਚਲਾਈਆਂ, ਸਾਡੇ ਕਿਸਾਨ ਮਾਰਿਆ ਗਿਆ, ਸਾਡੇ ਉੱਥੇ ਨੌਜਵਾਨ ਔਰ ਕਿਸਾਨ ਫੱਟੜ ਹੋਏ, ਕਿਸੇ ਤੇ ਇਹਨੇ ਕੋਈ ਕਾਰਵਾਈ ਨਹੀਂ ਕੀਤੀ। ਸਿੱਖੀ ਦੇ ਖਿਲਾਫ ਇਹ ਕਹਿੰਦਾ ਸੀ ਮੈਂ ਸਿੱਖ ਹਾਂ। ਇਹਨੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਗ੍ਰੰਥੀ ਦੱਸਿਆ। ਇਹਨੇ SGPC ਦਾ ਐਕਟ ਅਮੈਂਡ ਕੀਤਾ ਜਿਹੜਾ ਅੱਜ ਤੱਕ ਨਾ ਕਾਂਗਰਸ ਕਰ ਸਕੀ, ਨਾ BJP ਕਰ ਸਕੀ, ਨਾ ਅੰਗਰੇਜ਼ ਕਰ ਸਕੇ। ਔਰ ਇਹ ਸੰਧੀ ਸੀ ਕਿ SGPC ਦਾ ਜਿਹੜਾ 1925 ਦਾ ਸਿੱਖ ਐਕਟ ਹੈ ਉਹਨੂੰ ਤੁਸੀਂ ਅਮੈਂਡ ਨਹੀਂ ਕਰ ਸਕਦੇ ਬਿਨਾਂ ਕੌਨਫੀਡੈਂਸ ਲਏ ਵੇ SGPC ਨੂੰ ਜਾਂ ਸਿੱਖ ਕੌਮ ਨੂੰ। ਇਸ ਨੇ ਲੋਕਾਂ ਦੇ ਨਾਲ ਗਰਦਾਰੀ ਕੀਤੀ, ਸਿੱਖਾਂ ਦੇ ਨਾਲ। ਸਿੱਖਾਂ ਦੇ ਕਾਨੂੰਨ ਨੂੰ ਇਹਨੇ ਅਮੈਂਡ ਕੀਤਾ। ਅਜਿਹੇ ਬੰਦੇ ਨੂੰ ਕਿਆ ਰਗੜ ਕੇ ਫੋੜੇ ਪਰ ਲਾਣਾ? ਕਿੱਧਰ ਦਾ ਇਹ ਸਿੱਖ ਹੈ, ਕਿੱਧਰ ਦਾ ਇਹ ਕਿਸਾਨ ਹੈ? ਇਹ ਦੁਸ਼ਮਣ ਹੈ ਇਹਨਾਂ ਜਮਾਤਾਂ ਦਾ। ਇਸ ਬੰਦੇ ਦਾ ਕਿਆ ਦੀਨ ਧਨ ਮੈਨੂੰ ਨਹੀਂ ਪਤਾ, ਲੇਕਿਨ ਇਹ ਸਿੱਖ ਨਹੀਂ ਹੈ, ਇਹ ਕਿਸਾਨ ਨਹੀਂ ਹੈ, ਇਹ ਪੰਜਾਬ ਵਿਰੋਧੀ ਬੰਦਾ ਹੈ। ਤੁਸੀਂ ਕਹਿ ਰਹੇ ਹੋ ਕਿ ਸਿੱਖ ਨਹੀਂ, ਕਿਸਾਨ ਨਹੀਂ, ਪਰ ਮੁੱਖ ਮੰਤਰੀ ਸਾਹਿਬ ਤਾਂ ਇਹ ਕਹਿੰਦੇ ਕਿ ਅਸੀਂ
ਰਾਤ ਨੂੰ 2-2 ਵਜੇ ਤੱਕ ਮੀਟਿੰਗਾਂ ਕਰਵਾਉਂਦੇ ਰਹੇ ਆ ਕਿਸਾਨਾਂ ਦੀਆਂ। ਅੱਜ ਤੱਕ ਕਿਹੜਾ ਮੁੱਖ ਮੰਤਰੀ ਜਿਹੜਾ ਰਾਤ ਨੂੰ 2-2 ਵਜੇ ਤੱਕ ਉੱਠਦਾ ਰਿਹਾ? ਹਾਲਾਂਕਿ ਅਸੀਂ ਤੁਹਾਨੂੰ ਦੇਖਦੇ ਰਹੇ ਹਾਂ, ਤੁਸੀਂ ਚੱਲਦੇ ਫਿਰਦੇ ਰਹੇ ਹੋਗੇ। ਉਹ ਕਹਿੰਦਾ ਜੀ ਮੈਂ ਵਕੀਲ ਬਣਿਆ, ਇਹੀ ਕਹਿੰਦਾ ਬਿਲਕੁਲ। ਕਿਸਾਨਾਂ ਦਾ। ਇਹੋ ਜਿਹੇ ਮਾੜੇ ਵਕੀਲ ਤੇ ਕਿਆ ਕਰਾਉਣਾ ਹੈ ਜਿਹੜਾ ਸਾਰੇ ਕੇਸ ਹਾਰ ਜਾਵੇ? ਉਹ ਇਹੋ ਜਿਹੇ ਵਕੀਲ ਨੂੰ ਕਰਨਾ ਚਾਹੀਦਾ। ਅਜਿਹੇ ਮੀਡੀਏਟਰ, ਇਹੋ ਜਿਹੇ ਲੀਡਰ ਤੋਂ ਕਿਆ ਕਰਾਉਣਾ ਜਿਹੜਾ ਆਪਣੇ ਬੰਦਿਆਂ ਪਰ ਤਾਂ ਚਲਵਾਵੇ ਗੋਲੀਆਂ, ਉਹਨਾਂ ਨੂੰ ਕਰੇ ਫੱਟੜ, ਉਹਨਾਂ ਪਰ ਅਥਰੂ ਗੈਸ ਚੱਲੇ ਤੇ ਦੂਜਿਆਂ ਤੇ ਕੋਈ ਕਾਰਵਾਈ ਨਾ ਬਾਈ ਨਾ ਕਰੇ। ਜਿਹੜਾ ਜਲੰਧਰ ਸੀਟ ਆ, ਇਸ ਨੂੰ ਕਾਫੀ ਹੌਟ ਸੀਟ ਮੰਨਿਆ ਗਿਆ। ਜਦੋਂ ਬਾਈ ਇਲੈਕਸ਼ਨ ਹੋਈ ਉਦੋਂ ਚੌਧਰੀ ਪਰਿਵਾਰ ਤੁਹਾਡੇ ਨਾਲ ਹਿੱਕ ਠੋਕ ਕੇ ਖੜਾ ਸੀ। ਚੌਧਰੀ ਪਰਿਵਾਰ ਨੂੰ ਟਿਕਟ ਦਿੱਤੀ ਗਈ। ਇਸ ਵਾਰ ਜਿਹੜਾ ਕਿ ਉਹ ਵੀ ਬਦਲ ਚੁੱਕੇ ਨੇ। ਇਹ ਚੌਧਰੀ ਪਰਿਵਾਰ ਦੇ ਨਾਲ ਮੈਂ ਖੜਾ ਸੀ ਇੱਕ ਠੋਕ ਕੇ ਜਦੋਂ ਉਹਨਾਂ ਨੂੰ ਟਿਕਟ ਮਿਲੀ। ਇਸ ਮੌਕੇ ਦੀ ਸਰਕਾਰ ਨੂੰ ਕਿਵੇਂ ਦੇਖਦੇ ਹੋ? ਜਿਹੜੇ ਵੱਡੇ ਵੱਡੇ ਵਾਅਦੇ ਗਰੰਟੀਆਂ ਦੇ ਕੇ ਸਰਕਾਰ ਆਈ, ਉਹ ਗਰੰਟੀਆਂ ਦੇ ਵਿੱਚੋਂ ਕਿੰਨੀਆਂ ਗਰੰਟੀਆਂ ਪੂਰੀਆਂ ਹੋਈਆਂ? ਕਿਉਂਕਿ ਤੁਸੀਂ ਇੱਕ ਚੋਣ ਕੰਪੇਨ ਕਰ ਰਹੇ ਹੋ, ਲੋਕਾਂ ਦੇ ਵਿੱਚ ਵਿਚਰਦੇ ਹੋ। 26 ਜਨਵਰੀ ਦਾ ਤੇ 15 ਅਗਸਤ ਦਾ ਇੱਕ ਐਸਾ ਦਿਨ ਹੁੰਦਾ ਸੰਵਿਧਾਨ ਦਾ ਜਦੋਂ ਮੁੱਖ ਮੰਤਰੀ ਸਟੇਜ ਤੇ ਖੜ ਕੇ ਆਪਣੀਆਂ ਸਰਕਾਰ ਦੀਆਂ ਉਪਲਬਧੀਆਂ ਗਿਣਾਉਂਦਾ ਹੈ। ਪਰ ਮੁੱਖ ਮੰਤਰੀ ਕੋਲ ਕੋਈ ਸਰਕਾਰ ਦੀ ਉਪਲਬਧੀ ਗਿਣਾਉਣ ਨੂੰ ਹੈ ਹੀ ਨਹੀਂ ਸੀ। ਉਹ ਆਪਣੀ ਉਪਲਬਧੀ ਗਿਣਾਉਣ ਲੱਗ ਗਿਆ। ਕਹਿੰਦਾ ਜੀ ਮੇਰੇ ਖੁਸ਼ੀ ਆਉਣ ਵਾਲੀ ਹੈ। ਉਹ ਯਾਰ ਤੂੰ ਸਰਕਾਰ ਦੀ ਗੱਲ ਕਰ। ਥੋੜੇ ਦਿਨਾਂ ਬਾਅਦ ਉਹਦੇ ਬੱਚਾ ਹੋਇਆ ਤਾਂ ਮੈਨੂੰ ਪੱਤਰਕਾਰ ਕਹਿੰਦੇ ਬਈ ਜੀ ਉਹਨਾਂ ਦੇ ਬੱਚਾ ਹੋਇਆ, ਤੁਹਾਡਾ ਕਿਆ ਕਹਿਣਾ? ਮੈਂ ਕਿਹਾ ਜੀ ਉਹਨਾਂ ਨੇ ਐਲਾਨ ਕੀਤਾ ਸੀ ਕਿ ਬੱਚਾ ਹੋਣਾ ਹੈ ਤੇ ਅੱਜ ਬੱਚਾ ਹੋਇਆ। ਮੈਂ ਉਹਨਾਂ ਨੂੰ ਵਧਾਈ ਦਿੰਦਾ, ਪਰ 2 ਸਾਲ ਤੋਂ ਪਹਿਲੇ ਹੀ ਐਲਾਨ ਹੈ ਜਿਹੜਾ ਉਹਨਾਂ ਦਾ ਪੂਰਾ ਹੋਇਆ, ਹੋਰ ਤਾਂ ਕੁਝ ਕੀਤਾ ਨਹੀਂ। ਕਿ ਤੁਸੀਂ ਕਹਿੰਦੇ ਹੋ ਕਿ ਆਮ ਆਦਮੀ ਨੇ ਕੀ ਕੀਤਾ? ਇਹਨਾਂ ਨੇ 2 ਸਾਲ ਦੇ ਵਿੱਚ ਨੁਕਸਾਨ ਕੀਤਾ ਪੰਜਾਬ ਦਾ। 80,000 ਕਰੋੜ ਕਰਜ਼ਾ ਲੈ ਲਿਆ, 1 ਰੁਪਈਆ ਥੱਲੇ ਕਿਤੇ ਲੱਗਿਆ ਵਾ ਨਹੀਂ ਲੱਗਦਾ। ਇਸ ਕਰਕੇ ਇਹਨਾਂ ਨੇ ਸਾਡੇ ਪੈਸੇ ਜਹਾਜ਼ਾਂ ਦੇ ਧੂਏ 'ਚ ਰੋਲਤੇ। ਇਹਨਾਂ ਨੇ ਆਮ ਆਦਮੀ ਪਾਰਟੀ ਦੀ ਮਸ਼ਹੂਰੀਆਂ ਕਰਨ ਵਾਸਤੇ ਸਾਡਾ ਪੈਸਾ ਖਤਮ ਕਰਤਾ। ਇਹ ਲੋਕ ਕਿਸੇ ਤਰ੍ਹਾਂ ਵੀ ਪੰਜਾਬ ਦੇ ਪ੍ਰਸ਼ਾਸਕ ਰਾਜੇ ਜਾਂ ਮੁੱਖ ਮੰਤਰੀ ਰਹਿਣ ਦੇ ਕਾਬਿਲ ਨਹੀਂ ਹੈ। ਜਿਹੜੇ ਕਹਿੰਦੇ ਸੀ ਖੜਾਂਗੇ ਨਾ ਤੇਰੇ ਛੱਡ ਕੇ ਮੈਦਾਨ ਭੱਜ ਗਏ, ਤੁਸੀਂ ਵੀ ਪਿਛਲੀ ਇੰਟਰਵਿਊ ਦੇ ਵਿੱਚ ਇੱਕ ਜ਼ਿਕਰ ਕੀਤਾ। ਉਹ ਕਿਹੜੇ ਬੰਦੇ ਸੀ ਜਿਹੜੇ ਮੈਦਾਨ ਛੱਡ ਕੇ ਭੱਜ ਗਏ ਸੀ? ਮੌਸਮ ਵਾਂਗੂ ਬਦਲ ਗਏ, ਅਸੀਂ ਰੁੱਖਾਂ ਵਾਂਗੂ ਖੜੇ ਰਹੇ। ਲੋਕ ਉਸੇ ਤਰ੍ਹਾਂ ਖੜੇ ਆ ਰੁੱਖਾਂ ਵਾਂਗੂ। ਲੋਕ ਪਾਰਟੀ ਦੀ ਮਦਦ ਕਰ ਰਹੇ ਆ। ਜਿਵੇਂ ਪੰਜਾਬ ਦੇ ਮੌਸਮ ਬਦਲ ਰਹੇ ਨੇ, ਉਵੇਂ ਜ਼ਿਕਰੀ ਸਿਆਸਤਦਾਨ ਵੀ ਬਦਲ ਰਹੇ ਨੇ। ਤੁਹਾਡੇ ਅਜ਼ੀਜ਼ ਰਹੇ ਦਲਵੀਰ ਸਿੰਘ ਗੋਲਡੀ, ਉਹ ਵੀ ਆਮ ਆਦਮੀ ਪਾਰਟੀ ਚਲੇ ਗਏ। ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਦੇ ਵੱਲੋਂ ਕੱਲ ਇੱਕ ਕੰਪੇਨ ਕਰੀ ਜਾ ਰਹੀ ਸੀ। ਕਹਿ ਰਹੇ ਸੀ ਕਿ ਦੂਜੀਆਂ ਪਾਰਟੀਆਂ ਨੂੰ ਲੀਡਰ ਹੀ ਨਹੀਂ ਮਿਲ ਰਹੇ, ਉਹ ਸਾਡੇ ਤੋਂ ਮੰਗ ਰਹੇ ਨੇ ਲੀਡਰ। ਕਹਿੰਦੇ ਛੱਜ ਤਾਂ ਬੋਲੇ, ਛਾਨਣੇ ਵੀ ਬੋਲੇ। ਤੁਸੀਂ ਦੱਸੋ, ਇੱਥੇ ਬਾਈ ਇਲੈਕਸ਼ਨ ਆਈ, ਇਹਨਾਂ ਨੂੰ ਬੰਦਾ ਨਹੀਂ ਮਿਲਿਆ, ਇਹਨਾਂ ਨੇ ਕਾਂਗਰਸ ਚੋਂ ਰਿੰਕੂ ਲਿਆ। ਉਸ ਤੋਂ ਬਾਅਦ ਹੁਣ ਫੇਰ ਰਿੰਕੂ ਇਹਨਾਂ ਨੂੰ ਛੱਡ ਕੇ ਚਲੇ ਗਿਆ, ਫੇਰ ਬੰਦਾ ਨਹੀਂ ਮਿਲਿਆ, ਇਹਨਾਂ ਨੇ ਅਕਾਲੀਆਂ ਚੋਂ ਰਿੰਕੂ ਲਿਆ। ਮੈਂ ਪਹਿਲਾਂ ਕਿਹਾ ਸੀ ਸ਼ਰਾਬੀ ਨੂੰ ਤਾਂ ਕੋਈ ਨਿਆਣਾ ਨਹੀਂ ਫੜਾਉਂਦਾ, ਆਪਾਂ ਪੰਜਾਬ ਸਾਂਭੀ ਜਾਂਦੇ ਹਾਂ। ਤੇ ਅੱਜ ਪੰਜਾਬ ਦਾ ਇੰਨਾ ਬੜਾ ਨੁਕਸਾਨ ਹੋ ਗਿਆ। ਪਿਛਲੇ 2 ਸਾਲ ਕਾਲੇ ਅੱਖਰਾਂ 'ਚ ਲਿਖਣ ਵਾਲੇ ਸਾਲ ਬਣ ਗਏ ਆ। ਤੇ ਜੇ ਇਹ ਹੋਰ ਥੋੜੀ ਦੇਰ ਰਹਿ ਗਏ ਤਾਂ ਇਹ ਪੰਜਾਬ ਨੂੰ ਬਿਲਕੁਲ ਮਲੀਆ ਮੀਟ ਕਰ ਦੇਣਗੇ। ਇਹਨਾਂ ਨੇ ਲੋਕਾਂ ਨੂੰ ਬੜਾ ਭਾਰੀ ਧੋਖਾ ਦਿੱਤਾ ਹੈ। ਕਿਸਾਨੀ ਨੂੰ ਇਹ ਕਹਿੰਦਾ ਜੀ ਮੈਂ ਕਿਸਾਨ ਦਾ ਪੁੱਤ ਹਾਂ, ਤੁਸੀਂ ਮੈਨੂੰ ਜਿਤਾਓ। ਜਿੰਨਾ ਕਿਸਾਨੀ ਦਾ ਨੁਕਸਾਨ ਭਗਵੰਤ ਮਾਨ ਨੇ ਕੀਤਾ ਕਦੇ ਕਿਸੇ ਨੇ ਨਹੀਂ ਕੀਤਾ। ਤੇ ਇਸ ਬੰਦੇ ਨੇ ਕਿਹਾ ਸੀ ਮੈਂ ਮੁਰਗੀਆਂ ਦੇ ਵੀ ਦੇਵਾਂਗਾ, ਆਂਡਿਆਂ ਦੇ ਵੀ ਦੇਵਾਂਗਾ। 5 ਰੁਪਏ ਕਿਸੇ ਦੇ ਹੱਥ ਦੇ ਮੁਆਵਜ਼ਾ ਨਹੀਂ ਰੱਖਿਆ। ਮੁਆਵਜ਼ਾ 17,000 ਤੋਂ ਘਟਾ ਕੇ 6700 ਕਰਤਾ। ਸਿੱਖੀ ਦੇ ਖਿਲਾਫ ਇਹ ਕਹਿੰਦਾ ਸੀ ਮੈਂ ਸਿੱਖ ਹਾਂ। ਇਹਨੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਗ੍ਰੰਥੀ ਦੱਸਿਆ। ਸਿੱਖਾਂ ਦੇ ਕਾਨੂੰਨ ਨੂੰ ਇਹਨੇ ਅਮੈਂਡ ਕੀਤਾ। ਅਜਿਹੇ ਬੰਦੇ ਨੂੰ ਕਿਆ ਰਗੜ ਕੇ ਫੋੜੇ ਪਰ ਲਾਣਾ? ਕਿੱਧਰ ਦਾ ਇਹ ਸਿੱਖ ਹੈ? ਸਿਰ ਤੇ ਤਾਜ ਵੇਖਣ ਨੂੰ ਜਵਾਨਾ ਰੁਕ ਗਿਆ ਏ, ਫਿਰ ਉਹੀ ਪਰਵਾਜ਼ ਵੇਖਣ ਨੂੰ। ਤਾਂ ਵਾਕਈ ਜਿਹੜਾ ਕਿ ਜਵਾਨਾ ਇੱਕ ਸਮੇਂ ਦੇ ਲਈ ਰੁਕ ਗਿਆ ਸੀ ਕਿ ਸਰਦਾਰ ਚਰਨਜੀਤ ਸਿੰਘ ਚੰਨੀ ਜਿਹੜੇ ਕਿ ਸਾਬਕਾ ਮੁੱਖ ਮੰਤਰੀ ਨੇ, ਫਿਰ ਕਦੋਂ ਲੋਕਾਂ ਦੇ ਵਿੱਚ ਵਿਚਰਨਗੇ, ਕਦੋਂ ਜਿਹੜਾ ਕਿ ਸਾਡੇ ਮੁੱਦਿਆਂ ਦੀ ਗੱਲ ਕਰਨਗੇ। ਤਾਂ ਸਾਡੇ ਨਾਲ ਅੱਜ ਸਾਬਕਾ ਸੀਐਮ ਮੌਜੂਦ ਨੇ। ਚੰਨੀ ਸਾਹਿਬ ਬਹੁਤ ਸਵਾਗਤ ਆ। ਵਾਹਿਗੁਰੂ ਜੀ ਕਾ ਖਾਲਸਾ। ਧੰਨਵਾਦ। ਜਿਵੇਂ ਮੈਂ ਸ਼ੁਰੂਆਤ ਦੇ ਵਿੱਚ ਕਿਹਾ ਕਿ ਕਲੇਜੇ ਤੀਰ ਵੇਖਣ ਨੂੰ, ਸਿਰ ਤੇ ਤਾਜ ਵੇਖਣ ਨੂੰ ਜਵਾਨਾ ਰੁਕ ਗਿਆ ਏ, ਫਿਰ ਉਹੀ ਪਰਵਾਜ਼ ਵੇਖਣ ਨੂੰ। ਵਾਕਈ ਜਵਾਨਾ ਰੁਕ ਗਿਆ ਸੀ ਇੱਕ ਸਮੇਂ ਦੇ ਲਈ। ਪਰਮਾਤਮਾ ਦੀ ਮੌਜ ਹੁੰਦੀ ਹੈ, ਉਹ ਜਿੱਥੇ ਰੱਖਦਾ ਉੱਥੇ ਬੰਦੇ ਨੂੰ ਰਹਿਣਾ ਚਾਹੀਦਾ। ਤਾਂ ਇੱਕ ਵਾਰ ਜ਼ਰੂਰ ਹਾਰ ਦੇ ਕਾਰਨ ਕੰਮ ਨਹੀਂ ਸੀ ਲੋਕਾਂ ਵਾਸਤੇ, ਲੇਕਿਨ ਮੈਂ ਫਿਰ ਵੀ ਲੋਕਾਂ 'ਚ ਵਿਚਰਦਾ ਰਿਹਾ।
ਤੇ ਅੱਜ ਫੇਰ ਮੌਕਾ ਲੋਕ ਔਰ ਪ੍ਰਮਾਤਮਾ ਵੱਲੋਂ ਦਿੱਤਾ ਜਾ ਰਿਹਾ ਹੈ ਤੇ ਇਲੈਕਸ਼ਨ ਦਾ ਟਿਕਟ ਮਿਲਿਆ। ਜਲੰਧਰ ਵਿੱਚ ਆਇਆ, ਵੱਡਾ ਉਤਸ਼ਾਹ ਜਿਹੜਾ ਹੈ ਲੋਕਾਂ ਦਾ ਦੇਖਣ ਨੂੰ ਮਿਲ ਰਿਹਾ ਇੱਥੇ ਤੇ ਲੋਕ ਆਪ ਉਮੜ ਕੇ ਮੀਟਿੰਗਾਂ ਕਰਾ ਰਹੇ। ਮੇਰੀ ਇਲੈਕਸ਼ਨ ਲੋਕ ਹੀ ਚਲਾ ਰਹੇ ਆ, ਮੈਂ ਨਹੀਂ ਚਲਾ ਰਿਹਾ ਤੇ ਵੱਡੇ ਪੱਧਰ ਤੇ ਮੈਨੂੰ ਰੁਝਾਨ ਦਿਖ ਰਿਹਾ। ਚੰਨੀ ਸਾਹਿਬ, ਜਿਹੜਾ ਜਲੰਧਰ ਸੀਟ ਆ ਇਸ ਨੂੰ ਕਾਫੀ ਹੌਟ ਸੀਟ ਮੰਨਿਆ ਗਿਆ। ਜਦੋਂ ਬਾਈ ਇਲੈਕਸ਼ਨ ਹੋਈ ਉਦੋਂ ਚੌਧਰੀ ਪਰਿਵਾਰ ਤੁਹਾਡੇ ਨਾਲ ਹਿੱਕ ਠੋਕ ਕੇ ਖੜਾ ਸੀ, ਚੌਧਰੀ ਪਰਿਵਾਰ ਨੂੰ ਟਿਕਟ ਦਿੱਤੀ ਗਈ। ਇਸ ਵਾਰ ਜਿਹੜਾ ਕਿ ਉਹ ਵੀ ਬਦਲ ਚੁੱਕੇ ਨੇ। ਇਹ ਚੌਧਰੀ ਪਰਿਵਾਰ ਦੇ ਨਾਲ ਮੈਂ ਖੜਾ ਸੀ ਇੱਕ ਠੋਕ ਕੇ। ਜਦੋਂ ਉਹਨਾਂ ਨੂੰ ਟਿਕਟ ਮਿਲੀ ਤਾਂ ਉਹਨਾਂ ਨੇ ਮੈਨੂੰ ਕਿਹਾ ਸੀ ਕਿ ਅਸੀਂ ਤੁਹਾਡੇ ਘਰ ਆਉਣਾ ਹੈ ਤੁਹਾਨੂੰ ਕਹਿਣ ਵਾਸਤੇ। ਮੈਂ ਕਿਹਾ ਵੀ ਤੁਹਾਨੂੰ ਆਉਣ ਦੀ ਕੀ ਲੋੜ ਹੈ, ਤੁਹਾਨੂੰ ਪਾਰਟੀ ਨੇ ਟਿਕਟ ਦੇ ਦਿੱਤੀ, ਮੈਂ ਆ ਰਿਹਾ। ਤੇ ਮੈਂ ਇੱਥੇ ਆ ਕੇ ਉਹਨਾਂ ਦੀ ਪੂਰੀ ਮਦਦ ਕੀਤੀ। ਲੇਕਿਨ ਉਹ ਕਿਸੇ ਮੈਨੂੰ ਇਹ ਲੱਗਦਾ ਕਿ ਉਹ ਸਿਰਫ ਇੰਨਾ ਹੀ ਚਾਹੁੰਦੇ ਕਿ ਉਹਨਾਂ ਦੇ ਪਰਿਵਾਰ ਵਿੱਚ ਹੀ ਸਭ ਕੁਝ ਰਹੇ। ਉਹਨਾਂ ਦੇ ਪਰਿਵਾਰ 'ਚ ਇੱਕ MLA ਹੈਗਾ ਤੇ MP ਵੀ ਪਹਿਲਾਂ ਰਿਹਾ ਤੇ ਹੁਣ ਮਾਤਾ ਜੀ ਬਜ਼ੁਰਗ ਵੀ ਹੋ ਗਏ ਹੈ। ਸੋ ਜ਼ਰੂਰੀ ਨਹੀਂ ਸੀ ਕਿ ਉਹਨਾਂ ਨੂੰ ਟਿਕਟ ਮਿਲਦਾ। ਉਹਨਾਂ ਨੂੰ ਇਹ ਰੀਕਨਸਾਈਲ ਕਰਨਾ ਚਾਹੀਦਾ ਸੀ ਤੇ ਅੱਗੇ ਵਧਣਾ ਚਾਹੀਦਾ ਸੀ। ਚੰਨੀ ਸਾਹਿਬ, ਮੌਕੇ ਦੀ ਸਰਕਾਰ ਨੂੰ ਕਿਵੇਂ ਦੇਖਦੇ ਹੋ? ਜਿਹੜੇ ਵੱਡੇ ਵੱਡੇ ਵਾਅਦੇ ਗਰੰਟੀਆਂ ਦੇ ਕੇ ਸਰਕਾਰ ਆਈ, ਉਹ ਗਰੰਟੀਆਂ ਦੇ ਵਿੱਚੋਂ ਕਿੰਨੀਆਂ ਗਰੰਟੀਆਂ ਪੂਰੀਆਂ ਹੋਈਆਂ? ਕਿਉਂਕਿ ਤੁਸੀਂ ਇੱਕ ਚੋਣ ਕੈਂਪੇਨ ਕਰ ਰਹੇ ਹੋ, ਲੋਕਾਂ ਦੇ ਵਿੱਚ ਵਿਚਰਦੇ ਹੋ। ਪਿਛਲੀ 26 ਜਨਵਰੀ ਨੂੰ ਮੈਂ ਦੇਖਿਆ ਸੀ ਕਿ 26 ਜਨਵਰੀ ਦਾ ਤੇ 15 ਅਗਸਤ ਦਾ ਇੱਕ ਐਸਾ ਦਿਨ ਹੁੰਦਾ ਸੰਵਿਧਾਨ ਦਾ ਜਦੋਂ ਮੁੱਖ ਮੰਤਰੀ ਸਟੇਜ ਤੇ ਖੜ ਕੇ ਆਪਣੀਆਂ ਸਰਕਾਰ ਦੀਆਂ ਉਪਲਬਧੀਆਂ ਗਿਣਾਉਂਦਾ। ਪਰ ਮੁੱਖ ਮੰਤਰੀ ਕੋਲ ਕੋਈ ਸਰਕਾਰ ਦੀ ਉਪਲਬਧੀ ਗਿਣਾਉਣ ਨੂੰ ਹੈ ਹੀ ਨਹੀਂ ਸੀ। ਉਹ ਆਪਣੀ ਉਪਲਬਧੀ ਗਿਣਾਉਣ ਲੱਗ ਗਿਆ। ਕਹਿੰਦਾ ਜੀ ਮੇਰੇ ਖੁਸ਼ੀ ਆਉਣ ਵਾਲੀ ਹੈ। ਉਹ ਯਾਰ ਤੂੰ ਸਰਕਾਰ ਦੀ ਗੱਲ ਕਰ। ਥੋੜੇ ਦਿਨਾਂ ਬਾਅਦ ਉਹਦੇ ਬੱਚਾ ਹੋਇਆ ਤਾਂ ਮੈਨੂੰ ਪੱਤਰਕਾਰ ਕਹਿੰਦੇ ਬਈ ਜੀ ਉਹਨਾਂ ਦੇ ਬੱਚਾ ਹੋਇਆ, ਤੁਹਾਡਾ ਕੀ ਕਹਿਣਾ? ਮੈਂ ਕਿਹਾ ਜੀ ਉਹਨਾਂ ਨੇ ਐਲਾਨ ਕੀਤਾ ਸੀ ਕਿ ਬੱਚਾ ਹੋਣਾ ਹੈ ਤੇ ਅੱਜ ਬੱਚਾ ਹੋਇਆ। ਮੈਂ ਉਹਨਾਂ ਨੂੰ ਵਧਾਈ ਦਿੰਦਾ, ਪਰ 2 ਸਾਲ 'ਚ ਪਹਿਲੇ ਹੀ ਐਲਾਨ ਹੈ ਜਿਹੜਾ ਉਹਨਾਂ ਦਾ ਪੂਰਾ ਹੋਇਆ, ਹੋਰ ਤਾਂ ਕੁਝ ਕੀਤਾ ਨਹੀਂ। ਤੁਸੀਂ ਤਾਂ ਮੈਨੂੰ ਦੱਸੋ, ਕਿਸੇ ਪੰਚਾਇਤ ਦੇ ਹੱਥ ਤੇ 5 ਰੁਪਏ ਨਹੀਂ ਰੱਖੇ, ਕਿਸੇ ਕਾਰਪੋਰੇਸ਼ਨ ਨੂੰ ਪੈਸੇ ਨਹੀਂ ਦਿੱਤੇ, ਔਰ ਬਾਹਰ ਕਿਸ ਤਰ੍ਹਾਂ ਕੂੜਾ ਪਿਆ। ਜਲੰਧਰ ਦੇ ਵਿੱਚ ਨਸ਼ਿਆਂ ਦੀ ਇੰਨੀ ਭਰਮਾਰ ਹੋ ਗਈ ਹੈ। ਇਹ ਕਹਿੰਦੇ ਸੀ ਅਸੀਂ ਇਨਕਲਾਬੀ ਹੈ, ਨਸ਼ਾ ਖਤਮ ਕਰ ਦਾਂਗੇ। ਇੱਥੇ ਜਲੰਧਰ ਦੇ ਵਿੱਚ ਸਭ ਤੋਂ ਬੜਾ ਇਸ਼ੂ ਹੀ ਨਸ਼ਿਆਂ ਦਾ ਹੈ। ਮਾਵਾਂ ਭੈਣਾਂ ਬੱਚੇ ਨੌਜਵਾਨ ਮੁੰਡੇ ਮੇਰੇ ਸਾਹਮਣੇ ਖੜੇ ਹੋ ਜਾਂਦੇ ਜੀ ਸਾਡਾ ਨਸ਼ਾ ਖਤਮ ਕਰੋ। ਇਸ ਤਰੀਕੇ ਦੇ ਨਾਲ ਇੱਥੇ ਇਹਨਾਂ ਦੇ ਆਪਣੇ ਲੀਡਰ ਨਸ਼ਾ ਵੇਚ ਬਕਵਾ ਰਹੇ ਹੈ, ਜਿਹਦੇ ਕਰਕੇ ਇੱਥੇ ਅਰਾਜਕਤਾ ਫੈਲੀ ਹੋਈ ਹੈ। ਲੁੱਟਾਂ ਖੋਹਾਂ ਹੋ ਰਹੀਆਂ ਇੱਥੇ, ਦੜਾ ਸੱਟਾ ਚੱਲਦਾ ਇੱਥੇ, ਲਾਟਰੀ ਦਾ ਸਿਸਟਮ ਚੱਲਦਾ। ਜਿੰਨੀਆਂ ਕੁਰੀਤੀਆਂ ਸਮਾਜ ਦੇ ਵਿੱਚ ਹੋ ਸਕਦੀਆਂ ਉਸ ਤੋਂ ਵੀ ਜ਼ਿਆਦਾ ਇੱਥੇ ਜਲੰਧਰ ਦੇ ਵਿੱਚ ਇਹਨਾਂ ਦੇ ਆਪਣੇ ਲੀਡਰਾਂ ਵੱਲੋਂ ਫੈਲਾਈਆਂ ਜਾ ਰਹੀਆਂ, ਜਿਹਦੇ ਨਾਲ ਲੋਕ ਬੜੇ ਤੰਗ ਹੈ। ਤੇ ਇਸ ਕਰਕੇ ਕਿ ਤੁਸੀਂ ਕਹਿੰਦੇ ਹੋ ਕਿ ਆਮ ਆਦਮੀ ਨੇ ਕੀ ਕੀਤਾ, ਇਹਨਾਂ ਨੇ 2 ਸਾਲ ਦੇ ਵਿੱਚ ਨੁਕਸਾਨ ਕੀਤਾ ਪੰਜਾਬ ਦਾ। 80,000 ਕਰੋੜ ਕਰਜ਼ਾ ਲੈ ਲਿਆ, 1 ਰੁਪਈਆ ਥੱਲੇ ਕਿਤੇ ਲੱਗਿਆ ਵਾ ਨਹੀਂ ਲੱਗਦਾ। ਇਸ ਕਰਕੇ ਇਹਨਾਂ ਨੇ ਸਾਡੇ ਪੈਸੇ ਜਹਾਜ਼ਾਂ ਦੇ ਧੂਏ 'ਚ ਰੋਲਤੇ। ਇਹਨਾਂ ਨੇ ਆਮ ਆਦਮੀ ਪਾਰਟੀ ਦੀ ਮਸ਼ਹੂਰੀਆਂ ਕਰਨ ਵਾਸਤੇ ਸਾਡਾ ਪੈਸਾ ਖਤਮ ਕਰਤਾ। ਇਹ ਲੋਕ ਕਿਸੇ ਤਰ੍ਹਾਂ ਵੀ ਪੰਜਾਬ ਦੇ ਪ੍ਰਸ਼ਾਸਕ ਰਾਜੇ ਜਾਂ ਮੁੱਖ ਮੰਤਰੀ ਰਹਿਣ ਦੇ ਕਾਬਿਲ ਨਹੀਂ ਹੈ। ਜਿਹੜੇ ਕਹਿੰਦੇ ਸੀ ਖੜਾਂਗੇ ਨਾ ਤੇਰੇ ਛੱਡ ਕੇ ਮੈਦਾਨ ਭੱਜ ਗਏ, ਤੁਸੀਂ ਵੀ ਪਿਛਲੀ ਇੰਟਰਵਿਊ ਦੇ ਵਿੱਚ ਇੱਕ ਜ਼ਿਕਰ ਕੀਤਾ, ਤਾਂ ਕਿਹੜੇ ਬੰਦੇ ਸੀ ਜਿਹੜੇ ਮੈਦਾਨ ਛੱਡ ਕੇ ਭੱਜ ਗਏ? ਨਹੀਂ, ਉਹ ਤਾਂ ਕਿਸੇ ਨੇ ਇਹਦੇ ਬਾਰੇ ਪੁੱਛਿਆ ਸੀ, ਚੌਧਰੀ ਬਾਰੇ। ਜਾਂ ਸਾਡੇ ਅਸਲ ਦੇ ਵਿੱਚ 2-3 ਲੀਡਰ ਜ਼ਰੂਰ ਗਏ ਹੈ, ਵਰਕਰ ਕੋਈ ਨਹੀਂ ਖੜਾ, ਲੋਕ ਉੱਥੇ ਖੜੇ ਹੈ। ਕਹਿੰਦਾ ਉਹ ਮੌਸਮ ਵਾਂਗੂ ਬਦਲ ਗਏ, ਅਸੀਂ ਰੁੱਖਾਂ ਵਾਂਗੂ ਖੜੇ ਰਹੇ। ਲੋਕ ਉਸੇ ਤਰ੍ਹਾਂ ਖੜੇ ਹੈ ਰੁੱਖਾਂ ਵਾਂਗੂ। ਲੋਕ ਪਾਰਟੀ ਦੀ ਮਦਦ ਕਰ ਰਹੇ ਹੈ। ਕਿਸੇ ਲੋਕਾਂ ਨੇ ਸਾਬਤ ਕਰਤਾ ਕਿ ਅਸੀਂ ਤੁਹਾਨੂੰ ਲੀਡਰ ਬਣਾਉਂਦੇ ਹੋ, ਤੁਸੀਂ ਸਾਨੂੰ ਵੋਟਰ ਨਹੀਂ ਬਣਾਉਂਦੇ। ਤੇ ਲੋਕ ਨੇ ਇਹ ਵੀ ਸਾਬਤ ਕਰਤਾ ਕਿ ਜੇ ਤੁਸੀਂ ਬਦਲੋਗੇ ਤਾਂ ਅਸੀਂ ਨਹੀਂ ਬਦਲਦੇ, ਅਸੀਂ ਆਪਣੀ ਪਾਰਟੀ ਔਰ ਸਮਾਜ ਔਰ ਲੋਕਾਂ ਦੀ ਬਿਹਤਰੀ ਵਾਸਤੇ ਖੜੇ ਹਾਂ। ਜਿਵੇਂ ਪੰਜਾਬ ਦੇ ਮੌਸਮ ਬਦਲ ਰਹੇ ਨੇ, ਉਵੇਂ ਜ਼ਿਕਰੀ ਸਿਆਸਤਦਾਨ ਵੀ ਬਦਲ ਰਹੇ ਨੇ। ਤੁਹਾਡੇ ਅਜ਼ੀਜ਼ ਰਹੇ ਦਲਵੀਰ ਸਿੰਘ ਗੋਲਡੀ, ਉਹ ਵੀ ਆਮ ਆਦਮੀ ਪਾਰਟੀ ਚਲੇ ਗਏ। ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਦੇ ਵੱਲੋਂ ਕੱਲ ਇੱਕ ਕੰਪੇਨ ਕਰੀ ਜਾ ਰਹੀ ਸੀ, ਕਹਿ ਰਹੇ ਸੀ ਕਿ ਦੂਜੀਆਂ ਪਾਰਟੀਆਂ ਨੂੰ ਲੀਡਰ ਹੀ ਨਹੀਂ ਮਿਲ ਰਹੇ, ਉਹ ਸਾਡੇ ਤੋਂ ਮੰਗ ਰਹੇ ਨੇ ਲੀਡਰ। ਭਗਵੰਤ ਮਾਨ ਕਹਿ ਰਿਹਾ ਸੀ ਇਹ, ਕਹਿੰਦੇ ਛੱਜ ਤਾਂ ਬੋਲੇ, ਛਾਨਣੀ ਵੀ ਬੋਲੇ। ਤੁਸੀਂ ਦੱਸੋ, ਇੱਥੇ ਬਾਈ ਇਲੈਕਸ਼ਨ ਆਈ, ਇਹਨਾਂ ਨੂੰ ਬੰਦਾ ਨਹੀਂ ਮਿਲਿਆ, ਇਹਨਾਂ ਨੇ ਕਾਂਗਰਸ 'ਚੋਂ ਰਿੰਕੂ ਲਿਆ। ਉਸ ਤੋਂ ਬਾਅਦ ਹੁਣ ਫੇਰ ਰਿੰਕੂ ਇਹਨਾਂ ਨੂੰ ਛੱਡ ਕੇ ਚਲੇ ਗਿਆ, ਫੇਰ ਬੰਦਾ ਨਹੀਂ ਮਿਲਿਆ, ਇਹਨਾਂ ਨੇ ਅਕਾਲੀਆਂ 'ਚੋਂ ਢੀਨੂੰ ਲਿਆ। ਆ ਹੁਸ਼ਿਆਰਪੁਰ ਦੇ ਵਿੱਚ ਇਹ ਚੱਬੇਵਾਲ ਨੂੰ ਕਾਂਗਰਸ 'ਚੋਂ ਲਿਆ ਕੇ ਖੜਾ ਕੀਤਾ ਹੈ।
ਫਤਿਹਗੜ੍ਹ ਸਾਹਿਬ ਦੇ ਵਿੱਚ ਕਾਂਗਰਸ ਚੋਂ ਜੀਪੀ ਨੂੰ ਜਾ ਕੇ ਖੜਾ ਕੀਤਾ ਹੈ। ਮੈਂ ਪੁੱਛਣਾ ਚਾਹੁੰਦਾ ਹਾਂ ਕਿ ਬੰਦੇ ਤਾਂ ਤੁਹਾਨੂੰ ਨਹੀਂ ਮਿਲ ਰਹੇ, ਪਰ ਮੈਂ ਇਹ ਵੀ ਪੁੱਛਣਾ ਚਾਹੁੰਦਾ ਕਿ ਜਿਹੜੇ ਇਨਕਲਾਬ ਦੇ ਨਾਅਰੇ ਥੱਲੇ ਨੌਜਵਾਨ ਆਏ ਸੀ ਤੁਹਾਡੇ ਕੋਲ, ਜਿਨ੍ਹਾਂ ਨੇ ਆਪਣੇ ਘਰ ਦਾ ਦਾਅ 'ਤੇ ਲਾਤੇ, ਜਿਨ੍ਹਾਂ ਨੇ ਆਪਣੀ ਸਾਰਾ ਕੁਝ ਦਾਅ 'ਤੇ ਲਾ ਕੇ ਪਾਰਟੀ ਨੂੰ ਇਹ ਸਮਝ ਕੇ ਤਗੜਾ ਕੀਤਾ ਕਿ ਤੁਸੀਂ ਇਨਕਲਾਬੀ ਹੋ, ਉਹਨਾਂ ਨੂੰ ਕਿਉਂ ਨਹੀਂ ਟਿਕਟ? ਕਿਉਂ ਨੌਜਵਾਨਾਂ ਨੂੰ ਤੁਸੀਂ ਬਰਗਲਾ ਕੇ ਪਿੱਛੇ ਤਾਂ ਲਾਇਆ, ਲੇਕਿਨ ਟਿਕਟਾਂ ਨਹੀਂ? ਟਿਕਟਾਂ ਤੁਸੀਂ ਫੇਰ ਬਾਹਰ ਤੋਂ ਲਿਆ ਕੇ ਦਿੰਦੇ ਹੋ। ਤੁਸੀਂ ਪਹਿਲਾਂ ਕਹਿੰਦੇ ਸੀ ਅਸੀਂ ਤਾਂ ਫੜੀ ਵਾਲੇ ਨੂੰ ਵੀ ਐਮਐਲਏ ਮੰਤਰੀ ਬਣਾ ਦਿੰਦੇ, ਹੁਣ ਕਿਉਂ ਨਹੀਂ ਦਿੱਤੀ ਉਹਨਾਂ ਨੂੰ ਟਿਕਟਾਂ ਜਿਹੜੇ ਤੁਹਾਡੇ ਪਿੱਛੇ ਲੱਗੇ ਹੋਏ ਸੀ? ਇਹਨਾਂ ਦੀਆਂ ਇਹ ਕਹਿੰਦੇ ਸੀ ਅਸੀਂ ਕਿਸੇ ਨਾਲ ਅਲਾਇੰਸ ਨਹੀਂ ਕਰਦੇ, ਹੁਣ ਕਾਂਗਰਸ ਨਾਲ ਵੀ ਕੀਤਾ ਹੋਇਆ, ਇਹ ਇੰਡੀਆ ਅਲਾਇੰਸ ਵਿੱਚ ਵੀ ਹੈਗੇ। ਇਹ ਕਹਿੰਦੇ ਸੀ ਅਸੀਂ ਬਾਹਰੋਂ ਬੰਦਾ ਨਹੀਂ ਲਿਆਉਂਦੇ, ਇਹ ਕਹਿੰਦੇ ਸੀ ਅਸੀਂ VIP ਕਲਚਰ ਖਤਮ ਕਰ ਦਾਂਗੇ, ਇਹ ਕਹਿੰਦੇ ਜੀ ਅਸੀਂ ਕਰਪਸ਼ਨ ਨਹੀਂ ਕਰਾਂਗੇ। ਇੱਥੇ ਦੁਨੀਆ ਭਰ ਦੀ ਕਰਪਸ਼ਨ ਹੋ ਰਹੀ, ਦੁਨੀਆ ਭਰ ਦੇ ਨਸ਼ੇ ਵਿਕ ਰਹੇ। ਕਿਹੜੀ ਆਈਡੀਓਲੋਜੀ ਪਰ ਭਗਵੰਤ ਮਾਨ ਖੜਾ ਹੈ? ਕਰ ਕਿਆ ਰਿਹਾ ਹੈ? ਮੈਂ ਪਹਿਲਾਂ ਕਿਹਾ ਸੀ ਸ਼ਰਾਬੀ ਨੂੰ ਤਾਂ ਕੋਈ ਨਿਆਣਾ ਨਹੀਂ ਫੜਾਉਂਦਾ, ਆਪਾਂ ਪੰਜਾਬ ਸਾਂਭੀ ਜਾਂਦੇ ਹਾਂ। ਤੇ ਅੱਜ ਪੰਜਾਬ ਦਾ ਇੰਨਾ ਬੜਾ ਨੁਕਸਾਨ ਹੋ ਗਿਆ, ਪਿਛਲੇ 2 ਸਾਲ ਕਾਲੇ ਅੱਖਰਾਂ 'ਚ ਲਿਖਣ ਵਾਲੇ ਸਾਲ ਬਣ ਗਏ ਆ। ਤੇ ਜੇ ਇਹ ਹੋਰ ਥੋੜੀ ਦੇਰ ਰਹਿ ਗਏ ਤਾਂ ਇਹ ਪੰਜਾਬ ਨੂੰ ਬਿਲਕੁਲ ਮੜੀਆ ਮੇਟ ਕਰ ਦੇਣਗੇ। ਮੈਂ ਇਹ ਦੱਸ ਰਿਹਾ ਤੁਹਾਨੂੰ ਕਿ ਆਹ 4 ਤਰੀਕ ਲੰਘਣੀ ਹੈ, 2 ਮਹੀਨੇ ਦੇ ਵਿੱਚ ਇਹ ਜਿਹੜੀ ਸਰਕਾਰ ਹੈ ਚਲਦੀ ਹੋ ਜਾਣੀ ਹੈ, ਗਿਰ ਜਾਣੀ ਹੈ। ਪੰਜਾਬ ਦੇ ਪੁੱਤਾਂ ਦੇ ਉੱਪਰ NSA ਲੱਗ ਗਈ, ਪੰਜਾਬ ਦੇ ਪੁੱਤਾਂ ਨੂੰ ਡਿਬਰੂਗੜ੍ਹ ਦੇ ਵਿੱਚ ਭੇਜ ਦਿੱਤਾ ਗਿਆ, ਜੇਲ੍ਹਾਂ ਭਰ ਦਿੱਤੀਆਂ ਗਈਆਂ ਲਗਾਤਾਰ। ਮਾਹੌਲ ਫਿਰ ਉਹੀ 84 ਤੋਂ ਲੈ ਕੇ 95 ਤੱਕ ਦਾ ਜੋ ਦੌਰ ਪੰਜਾਬ ਨੇ ਦੇਖਿਆ ਉਹ ਸਾਹਮਣੇ ਹੂਬਹੂ ਖੜਾ ਕਰ ਦਿੱਤਾ। ਇਹ ਉਸ ਮਾਹੌਲ ਦੇ ਵਿੱਚੋਂ ਕਿਵੇਂ ਗੁਜ਼ਰੇ? ਪੰਜਾਬ ਦੇ ਲੋਕ ਸੱਚੀ ਮੁੱਚੀ ਇਹਨਾਂ ਨੂੰ ਸੱਚੇ ਸਮਝ ਕੇ ਗੱਲਾਂ ਵਿੱਚ ਆ ਗਏ। ਇਹਨਾਂ ਨੇ ਲੋਕਾਂ ਨੂੰ ਬੜਾ ਭਾਰੀ ਧੋਖਾ ਦਿੱਤਾ ਹੈ। ਕਿਸਾਨੀ ਨੂੰ ਇਹ ਕਹਿੰਦਾ ਜੀ ਮੈਂ ਕਿਸਾਨ ਦਾ ਪੁੱਤ ਹੈ, ਤੁਸੀਂ ਮੈਨੂੰ ਜਿਤਾਓ। ਜਿੰਨਾ ਕਿਸਾਨੀ ਦਾ ਨੁਕਸਾਨ ਭਗਵੰਤ ਮਾਨ ਨੇ ਕੀਤਾ ਕਦੇ ਕਿਸੇ ਨੇ ਨਹੀਂ ਕੀਤਾ। 12,000 ਮੁਆਵਜ਼ਾ ਹੁੰਦਾ ਸੀ, ਮੈਂ 2-3 ਮਹੀਨੇ ਮੁੱਖ ਮੰਤਰੀ ਰਿਹਾ, 17,000 ਕਰਕੇ 17,000 ਦਾ ਜਿੰਨਾ ਨਰਮਾ ਮਾਲ ਵਿੱਚ ਖਰਾਬ ਹੋਇਆ ਸੀ ਸਭ ਨੂੰ ਮੁਆਵਜ਼ਾ 17,000 ਪਲੱਸ 10% ਉਹਨਾਂ ਦੇ ਚੋਗਿਆਂ ਨੂੰ ਲੇਬਰ ਨੂੰ ਵੀ ਦਿੱਤਾ। ਤੇ ਇਸ ਬੰਦੇ ਨੇ ਕਿਹਾ ਸੀ ਮੈਂ ਮੁਰਗੀਆਂ ਦੇ ਵੀ ਦੇਵਾਂਗਾ, ਆਂਡਿਆਂ ਦੇ ਵੀ ਦੇਵਾਂਗਾ। 5 ਰੁਪਏ ਕਿਸੇ ਦੇ ਹੱਥ ਤੇ ਮੁਆਵਜ਼ਾ ਨਹੀਂ ਰੱਖਿਆ। ਮੁਆਵਜ਼ਾ 17,000 ਤੋਂ ਘਟਾ ਕੇ 6700 ਕਰਤਾ। ਕਿਸਾਨਾਂ ਦੀ ਉਹ ਕਟਾਈ ਕੀਤੀ ਹੈ ਇਹਨੇ। ਹਰਿਆਣੇ 'ਚੋਂ ਆ ਕੇ ਇੱਧਰ ਗੋਲੀਆਂ ਚਲਾਈਆਂ, ਸਾਡੇ ਕਿਸਾਨ ਮਾਰਿਆ ਗਿਆ, ਸਾਡੇ ਉੱਥੇ ਨੌਜਵਾਨ ਔਰ ਕਿਸਾਨ ਫੱਟੜ ਹੋਏ, ਕਿਸੇ ਤੇ ਇਹਨੇ ਕੋਈ ਕਾਰਵਾਈ ਨਹੀਂ ਕੀਤੀ। ਸਿੱਖੀ ਦੇ ਖਿਲਾਫ ਇਹ ਕਹਿੰਦਾ ਸੀ ਮੈਂ ਸਿੱਖ ਹਾਂ। ਇਹਨੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਗ੍ਰੰਥੀ ਦੱਸਿਆ। ਇਹਨੇ SGPC ਦਾ ਐਕਟ ਅਮੈਂਡ ਕੀਤਾ ਜਿਹੜਾ ਅੱਜ ਤੱਕ ਨਾ ਕਾਂਗਰਸ ਕਰ ਸਕੀ, ਨਾ BJP ਕਰ ਸਕੀ, ਨਾ ਅੰਗਰੇਜ਼ ਕਰ ਸਕੇ। ਔਰ ਇਹ ਸੰਧੀ ਸੀ ਕਿ SGPC ਦਾ ਜਿਹੜਾ 1925 ਦਾ ਸਿੱਖ ਐਕਟ ਹੈ ਉਹਨੂੰ ਤੁਸੀਂ ਅਮੈਂਡ ਨਹੀਂ ਕਰ ਸਕਦੇ ਬਿਨਾਂ ਕੌਨਫੀਡੈਂਸ ਲਏ ਵੇ SGPC ਨੂੰ ਜਾਂ ਸਿੱਖ ਕੌਮ ਨੂੰ। ਇਸ ਨੇ ਲੋਕਾਂ ਦੇ ਨਾਲ ਗਰਦਾਰੀ ਕੀਤੀ, ਸਿੱਖਾਂ ਦੇ ਨਾਲ। ਸਿੱਖਾਂ ਦੇ ਕਾਨੂੰਨ ਨੂੰ ਇਹਨੇ ਅਮੈਂਡ ਕੀਤਾ। ਅਜਿਹੇ ਬੰਦੇ ਨੂੰ ਕਿਆ ਰਗੜ ਕੇ ਫੋੜੇ ਪਰ ਲਾਣਾ? ਕਿੱਧਰ ਦਾ ਇਹ ਸਿੱਖ ਹੈ, ਕਿੱਧਰ ਦਾ ਇਹ ਕਿਸਾਨ ਹੈ? ਇਹ ਦੁਸ਼ਮਣ ਹੈ ਇਹਨਾਂ ਜਮਾਤਾਂ ਦਾ। ਇਸ ਬੰਦੇ ਦਾ ਕਿਆ ਦੀਨ ਧਨ ਮੈਨੂੰ ਨਹੀਂ ਪਤਾ, ਲੇਕਿਨ ਇਹ ਸਿੱਖ ਨਹੀਂ ਹੈ, ਇਹ ਕਿਸਾਨ ਨਹੀਂ ਹੈ, ਇਹ ਪੰਜਾਬ ਵਿਰੋਧੀ ਬੰਦਾ ਹੈ। ਤੁਸੀਂ ਕਹਿ ਰਹੇ ਹੋ ਕਿ ਸਿੱਖ ਨਹੀਂ, ਕਿਸਾਨ ਨਹੀਂ, ਪਰ ਮੁੱਖ ਮੰਤਰੀ ਸਾਹਿਬ ਤਾਂ ਇਹ ਕਹਿੰਦੇ ਕਿ ਅਸੀਂ ਰਾਤ ਨੂੰ 2-2 ਵਜੇ ਤੱਕ ਮੀਟਿੰਗਾਂ ਕਰਵਾਉਂਦੇ ਰਹੇ ਹਾਂ ਕਿਸਾਨਾਂ ਦੀਆਂ। ਅੱਜ ਤੱਕ ਕਿਹੜਾ ਮੁੱਖ ਮੰਤਰੀ ਜਿਹੜਾ ਰਾਤ ਨੂੰ 2-2 ਵਜੇ ਤੱਕ ਉੱਠਦਾ ਰਿਹਾ? ਹਾਲਾਂਕਿ ਅਸੀਂ ਤੁਹਾਨੂੰ ਦੇਖਦੇ ਰਹੇ ਹਾਂ, ਤੁਸੀਂ ਚੱਲਦੇ ਫਿਰਦੇ ਰਹੇ ਹੋਗੇ। ਉਹ ਕਹਿੰਦਾ ਜੀ ਮੈਂ ਵਕੀਲ ਬਣਿਆ, ਇਹੀ ਕਹਿੰਦਾ ਕਿਸਾਨਾਂ ਦਾ। ਇਹੋ ਜਿਹੇ ਮਾੜੇ ਵਕੀਲ ਤੇ ਕਿਆ ਕਰਾਉਣਾ ਹੈ ਜਿਹੜਾ ਸਾਰੇ ਕੇਸ ਹਾਰ ਜਾਵੇ? ਉਹ ਇਹੋ ਜਿਹੇ ਵਕੀਲ ਨੂੰ ਕਰਨਾ ਚਾਹੀਦਾ। ਅਜਿਹੇ ਮੀਡੀਏਟਰ, ਇਹੋ ਜਿਹੇ ਲੀਡਰ ਤੋਂ ਕਿਆ ਕਰਾਉਣਾ ਜਿਹੜਾ ਆਪਣੇ ਬੰਦਿਆਂ ਪਰ ਤਾਂ ਚਲਵਾਵੇ ਗੋਲੀਆਂ, ਉਹਨਾਂ ਨੂੰ ਕਰੇ ਫੱਟੜ, ਉਹਨਾਂ ਪਰ ਅਥਰੂ ਗੈਸ ਚੱਲੇ ਤੇ ਦੂਜਿਆਂ ਤੇ ਕੋਈ ਕਾਰਵਾਈ ਨਾ ਬਾਈ ਨਾ ਕਰੇ। ਜਿਹੜਾ ਜਲੰਧਰ ਸੀਟ ਆ ਇਸ ਨੂੰ ਕਾਫੀ ਹੌਟ ਸੀਟ ਮੰਨਿਆ ਗਿਆ। ਜਦੋਂ ਬਾਈ ਇਲੈਕਸ਼ਨ ਹੋਈ ਉਦੋਂ ਚੌਧਰੀ ਪਰਿਵਾਰ ਤੁਹਾਡੇ ਨਾਲ ਹਿੱਕ ਠੋਕ ਕੇ ਖੜਾ ਸੀ, ਚੌਧਰੀ ਪਰਿਵਾਰ ਨੂੰ ਟਿਕਟ ਦਿੱਤੀ ਗਈ। ਇਸ ਵਾਰ ਜਿਹੜਾ ਕਿ ਉਹ ਵੀ ਬਦਲ ਚੁੱਕੇ ਨੇ। ਇਹ ਚੌਧਰੀ ਪਰਿਵਾਰ ਦੇ ਨਾਲ ਮੈਂ ਖੜਾ ਸੀ ਹਿੱਕ ਠੋਕ ਕੇ ਜਦੋਂ ਉਹਨਾਂ ਨੂੰ ਟਿਕਟ ਮਿਲੀ। ਮੌਕੇ ਦੀ ਸਰਕਾਰ ਨੂੰ ਕਿਵੇਂ ਦੇਖਦੇ ਹੋ? ਜਿਹੜੇ ਵੱਡੇ ਵੱਡੇ ਵਾਅਦੇ ਗਰੰਟੀਆਂ ਦੇ ਕੇ ਸਰਕਾਰ ਆਈ, ਉਹ ਗਰੰਟੀਆਂ ਦੇ ਵਿੱਚੋਂ ਕਿੰਨੀਆਂ ਗਰੰਟੀਆਂ ਪੂਰੀਆਂ ਹੋਈਆਂ? ਕਿਉਂਕਿ ਤੁਸੀਂ ਇੱਕ ਚੋਣ ਕੰਪੇਨ ਕਰ ਰਹੇ ਹੋ, ਲੋਕਾਂ ਦੇ ਵਿੱਚ ਵਿਚਰਦੇ ਹੋ। 26 ਜਨਵਰੀ ਦਾ ਤੇ 15 ਅਗਸਤ ਦਾ ਇੱਕ ਐਸਾ ਦਿਨ ਹੁੰਦਾ ਸੰਵਿਧਾਨ ਦਾ ਜਦੋਂ ਮੁੱਖ ਮੰਤਰੀ ਸਟੇਜ ਤੇ ਖੜ ਕੇ ਆਪਣੀਆਂ ਸਰਕਾਰ ਦੀਆਂ ਉਪਲਬਧੀਆਂ ਗਿਣਾਉਂਦਾ ਹੈ। ਪਰ ਮੁੱਖ ਮੰਤਰੀ ਕੋਲ ਕੋਈ ਸਰਕਾਰ ਦੀ ਉਪਲਬਧੀ ਗਿਣਾਉਣ ਨੂੰ ਹੈ ਹੀ ਨਹੀਂ ਸੀ, ਉਹ ਆਪਣੀ ਉਪਲਬਧੀ ਗਿਣਾਉਣ ਲੱਗ ਗਿਆ।
ਕਹਿੰਦਾ ਜੀ ਮੇਰੇ ਖੁਸ਼ੀ ਆਉਣ ਵਾਲੀ ਹੈ। ਉਹ ਯਾਰ ਤੂੰ ਸਰਕਾਰ ਦੀ ਗੱਲ ਕਰ। ਥੋੜੇ ਦਿਨਾਂ ਬਾਅਦ ਉਹਦੇ ਬੱਚਾ ਹੋਇਆ ਤਾਂ ਮੈਨੂੰ ਪੱਤਰਕਾਰ ਕਹਿੰਦੇ ਬਈ ਜੀ ਇਹਨਾਂ ਦੇ ਬੱਚਾ ਹੋਇਆ, ਤੁਹਾਡਾ ਕੀ ਕਹਿਣਾ? ਮੈਂ ਕਿਹਾ ਜੀ ਉਹਨਾਂ ਨੇ ਐਲਾਨ ਕੀਤਾ ਸੀ ਕਿ ਬੱਚਾ ਹੋਣਾ ਹੈ ਤੇ ਅੱਜ ਬੱਚਾ ਹੋਇਆ। ਮੈਂ ਉਹਨਾਂ ਨੂੰ ਵਧਾਈ ਦਿੰਦਾ, ਪਰ 2 ਸਾਲ ਤੋਂ ਪਹਿਲੇ ਹੀ ਐਲਾਨ ਹੈ ਜਿਹੜਾ ਉਹਨਾਂ ਦਾ ਪੂਰਾ ਹੋਇਆ, ਹੋਰ ਤਾਂ ਕੁਝ ਕੀਤਾ ਨਹੀਂ। ਕਿ ਤੁਸੀਂ ਕਹਿੰਦੇ ਹੋ ਕਿ ਆਮ ਆਦਮੀ ਨੇ ਕੀ ਕੀਤਾ? ਇਹਨਾਂ ਨੇ 2 ਸਾਲ ਦੇ ਵਿੱਚ ਨੁਕਸਾਨ ਕੀਤਾ ਪੰਜਾਬ ਦਾ। 80,000 ਕਰੋੜ ਕਰਜ਼ਾ ਲੈ ਲਿਆ, 1 ਰੁਪਈਆ ਥੱਲੇ ਕਿਤੇ ਲੱਗਿਆ ਵੀ ਨਹੀਂ ਲੱਗਦਾ। ਇਸ ਕਰਕੇ ਇਹਨਾਂ ਨੇ ਸਾਡੇ ਪੈਸੇ ਜਹਾਜ਼ਾਂ ਦੇ ਧੂਏ 'ਚ ਰੋਲਤੇ। ਇਹਨਾਂ ਨੇ ਆਮ ਆਦਮੀ ਪਾਰਟੀ ਦੀ ਮਸ਼ਹੂਰੀਆਂ ਕਰਨ ਵਾਸਤੇ ਸਾਡਾ ਪੈਸਾ ਖਤਮ ਕਰਤਾ। ਇਹ ਲੋਕ ਕਿਸੇ ਤਰ੍ਹਾਂ ਵੀ ਪੰਜਾਬ ਦੇ ਪ੍ਰਸ਼ਾਸਕ ਰਾਜੇ ਜਾਂ ਮੁੱਖ ਮੰਤਰੀ ਰਹਿਣ ਦੇ ਕਾਬਿਲ ਨਹੀਂ ਹੈ। ਜਿਹੜੇ ਕਹਿੰਦੇ ਸੀ ਖੜਾਂਗੇ ਨਾ ਤੇਰੇ ਛੱਡ ਕੇ ਮੈਦਾਨ ਭੱਜ ਗਏ, ਤੁਸੀਂ ਵੀ ਪਿਛਲੀ ਇੰਟਰਵਿਊ ਦੇ ਵਿੱਚ ਇੱਕ ਜ਼ਿਕਰ ਕੀਤਾ। ਉਹ ਕਿਹੜੇ ਬੰਦੇ ਸੀ ਜਿਹੜੇ ਮੈਦਾਨ ਛੱਡ ਕੇ ਭੱਜ ਗਏ? ਮੌਸਮ ਵਾਂਗੂ ਬਦਲ ਗਏ, ਅਸੀਂ ਰੁੱਖਾਂ ਵਾਂਗੂ ਖੜੇ ਰਹੇ। ਲੋਕ ਉਸੇ ਤਰ੍ਹਾਂ ਖੜੇ ਆ ਰੁੱਖਾਂ ਵਾਂਗੂ। ਲੋਕ ਪਾਰਟੀ ਦੀ ਮਦਦ ਕਰ ਰਹੇ ਆ। ਜਿਵੇਂ ਪੰਜਾਬ ਦੇ ਮੌਸਮ ਬਦਲ ਰਹੇ ਨੇ, ਉਵੇਂ ਜ਼ਿਕਰੀ ਸਿਆਸਤਦਾਨ ਵੀ ਬਦਲ ਰਹੇ ਨੇ। ਤੁਹਾਡੇ ਅਜ਼ੀਜ਼ ਰਹੇ ਦਲਵੀਰ ਸਿੰਘ ਗੋਲਡੀ, ਉਹ ਵੀ ਆਮ ਆਦਮੀ ਪਾਰਟੀ ਚਲੇ ਗਏ। ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਦੇ ਵੱਲੋਂ ਕੱਲ ਇੱਕ ਕੰਪੇਨ ਕਰੀ ਜਾ ਰਹੀ ਸੀ, ਕਹਿ ਰਹੇ ਸੀ ਕਿ ਦੂਜੀਆਂ ਪਾਰਟੀਆਂ ਨੂੰ ਲੀਡਰ ਹੀ ਨਹੀਂ ਮਿਲ ਰਹੇ, ਉਹ ਸਾਡੇ ਤੋਂ ਮੰਗ ਰਹੇ ਨੇ ਲੀਡਰ। ਕਹਿੰਦੇ ਛੱਜ ਤਾਂ ਬੋਲੇ, ਛਾਨਣੇ ਵੀ ਬੋਲੇ। ਤੁਸੀਂ ਦੱਸੋ, ਇੱਥੇ ਬਾਈ ਇਲੈਕਸ਼ਨ ਆਈ, ਇਹਨਾਂ ਨੂੰ ਬੰਦਾ ਨਹੀਂ ਮਿਲਿਆ, ਇਹਨਾਂ ਨੇ ਕਾਂਗਰਸ ਚੋਂ ਰਿੰਕੂ ਲਿਆ। ਉਸ ਤੋਂ ਬਾਅਦ ਹੁਣ ਫੇਰ ਰਿੰਕੂ ਇਹਨਾਂ ਨੂੰ ਛੱਡ ਕੇ ਚਲੇ ਗਿਆ, ਫੇਰ ਬੰਦਾ ਨਹੀਂ ਮਿਲਿਆ, ਇਹਨਾਂ ਨੇ ਅਕਾਲੀਆਂ ਤੋਂ ਰਿੰਕੂ ਲਿਆ। ਮੈਂ ਪਹਿਲਾਂ ਕਿਹਾ ਸੀ ਸ਼ਰਾਬੀ ਨੂੰ ਤਾਂ ਕੋਈ ਨਿਆਣਾ ਨਹੀਂ ਪੜਾਉਂਦਾ, ਆਪਾਂ ਪੰਜਾਬ ਸਾਂਭੀ ਜਾਂਦੇ ਹਾਂ। ਤੇ ਅੱਜ ਪੰਜਾਬ ਦਾ ਇੰਨਾ ਬੜਾ ਨੁਕਸਾਨ ਹੋ ਗਿਆ। ਪਿਛਲੇ 2 ਸਾਲ ਕਾਲੇ ਅੱਖਰਾਂ 'ਚ ਲਿਖਣ ਵਾਲੇ ਸਾਲ ਬਣ ਗਏ ਆ। ਤੇ ਜੇ ਇਹ ਹੋਰ ਥੋੜੀ ਦੇਰ ਰਹਿ ਗਏ ਤਾਂ ਇਹ ਪੰਜਾਬ ਨੂੰ ਬਿਲਕੁਲ ਮਲੀਆ ਮੀਟ ਕਰ ਦੇਣਗੇ। ਇਹਨਾਂ ਨੇ ਲੋਕਾਂ ਨੂੰ ਬੜਾ ਭਾਰੀ ਧੋਖਾ ਦਿੱਤਾ ਹੈ। ਕਿਸਾਨੀ ਨੂੰ ਇਹ ਕਹਿੰਦਾ ਜੀ ਮੈਂ ਕਿਸਾਨ ਦਾ ਪੁੱਤ ਹਾਂ, ਤੁਸੀਂ ਮੈਨੂੰ ਜਿਤਾਓ। ਜਿੰਨਾ ਕਿਸਾਨੀ ਦਾ ਨੁਕਸਾਨ ਭਗਵੰਤ ਮਾਨ ਨੇ ਕੀਤਾ ਕਦੇ ਕਿਸੇ ਨੇ ਨਹੀਂ ਕੀਤਾ। ਤੇ ਇਸ ਬੰਦੇ ਨੇ ਕਿਹਾ ਸੀ ਮੈਂ ਮੁਰਗੀਆਂ ਦੇ ਵੀ ਦੇਵਾਂਗਾ, ਆਂਡਿਆਂ ਦੇ ਵੀ ਦੇਵਾਂਗਾ। 5 ਰੁਪਏ ਕਿਸੇ ਦੇ ਹੱਥ ਦੇ ਮੁਆਵਜ਼ਾ ਨਹੀਂ ਰੱਖਿਆ। ਮੁਆਵਜ਼ਾ 17,000 ਤੋਂ ਘਟਾ ਕੇ 6700 ਕਰਤਾ। ਸਿੱਖੀ ਦੇ ਖਿਲਾਫ ਇਹ ਕਹਿੰਦਾ ਸੀ ਮੈਂ ਸਿੱਖ ਹਾਂ। ਇਹਨੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਗ੍ਰੰਥੀ ਦੱਸਿਆ। ਸਿੱਖਾਂ ਦੇ ਕਾਨੂੰਨ ਨੂੰ ਇਹਨੇ ਅਮੈਂਡ ਕੀਤਾ। ਅਜਿਹੇ ਬੰਦੇ ਨੂੰ ਕਿਆ ਰਗੜ ਕੇ ਫੋੜੇ ਪਰ ਲਾਣਾ? ਕਿੱਧਰ ਦਾ ਇਹ ਸਿੱਖ ਹੈ? ਸਿਰ ਤੇ ਤਾਜ ਵੇਖਣ ਨੂੰ ਜਵਾਨਾ ਰੁਕ ਗਿਆ ਏ, ਫਿਰ ਉਹੀ ਪਰਵਾਜ਼ ਵੇਖਣ ਨੂੰ। ਤਾਂ ਵਾਕਈ ਜਿਹੜਾ ਕਿ ਜਵਾਨਾ ਇੱਕ ਸਮੇਂ ਦੇ ਲਈ ਰੁਕ ਗਿਆ ਸੀ ਕਿ ਸਰਦਾਰ ਚਰਨਜੀਤ ਸਿੰਘ ਚੰਨੀ ਜਿਹੜੇ ਕਿ ਸਾਬਕਾ ਮੁੱਖ ਮੰਤਰੀ ਨੇ, ਫਿਰ ਕਦੋਂ ਲੋਕਾਂ ਦੇ ਵਿੱਚ ਵਿਚਰਨਗੇ, ਕਦੋਂ ਜਿਹੜਾ ਕਿ ਸਾਡੇ ਮੁੱਦਿਆਂ ਦੀ ਗੱਲ ਕਰਨਗੇ। ਤਾਂ ਸਾਡੇ ਨਾਲ ਅੱਜ ਸਾਬਕਾ ਸੀਐਮ ਮੌਜੂਦ ਨੇ। ਚੰਨੀ ਸਾਹਿਬ ਬਹੁਤ ਸਵਾਗਤ ਆ। ਵਾਹਿਗੁਰੂ ਜੀ ਕਾ ਖਾਲਸਾ। ਧੰਨਵਾਦ। ਜਿਵੇਂ ਮੈਂ ਸ਼ੁਰੂਆਤ ਦੇ ਵਿੱਚ ਕਿਹਾ ਕਿ ਕਲੇਜੇ ਤੀਰ ਵੇਖਣ ਨੂੰ, ਸਿਰ ਤੇ ਤਾਜ ਵੇਖਣ ਨੂੰ, ਜਵਾਨਾ ਰੁਕ ਗਿਆ ਏ, ਫਿਰ ਉਹੀ ਪਰਵਾਜ਼ ਵੇਖਣ ਨੂੰ। ਵਾਕਈ ਜਵਾਨਾ ਰੁਕ ਗਿਆ ਸੀ ਇੱਕ ਸਮੇਂ ਦੇ ਲਈ। ਪਰਮਾਤਮਾ ਦੀ ਮੌਜ ਹੁੰਦੀ ਹੈ, ਉਹ ਜਿੱਥੇ ਰੱਖਦਾ ਉੱਥੇ ਬੰਦੇ ਨੂੰ ਰਹਿਣਾ ਚਾਹੀਦਾ। ਤਾਂ ਇੱਕ ਵਾਰ ਜ਼ਰੂਰ ਹਾਰ ਦੇ ਕਾਰਨ ਔਰ ਕੰਮ ਨਹੀਂ ਸੀ ਲੋਕਾਂ ਵਾਸਤੇ, ਲੇਕਿਨ ਮੈਂ ਫਿਰ ਵੀ ਲੋਕਾਂ 'ਚ ਵਿਚਰਦਾ ਰਿਹਾ। ਤੇ ਅੱਜ ਫਿਰ ਮੌਕਾ ਲੋਕ ਔਰ ਪਰਮਾਤਮਾ ਵੱਲੋਂ ਦਿੱਤਾ ਜਾ ਰਿਹਾ ਹੈ। ਤੇ ਇਲੈਕਸ਼ਨ ਦਾ ਟਿਕਟ ਮਿਲਿਆ, ਜਲੰਧਰ ਵਿੱਚ ਆਇਆ। ਵੱਡਾ ਉਤਸ਼ਾਹ ਜਿਹੜਾ ਹੈ ਲੋਕਾਂ ਦਾ ਦੇਖਣ ਨੂੰ ਮਿਲ ਰਿਹਾ ਇੱਥੇ। ਤੇ ਲੋਕ ਆਪ ਉਮੜ ਕੇ ਮੀਟਿੰਗਾਂ ਕਰਾ ਰਹੇ। ਮੇਰੀ ਇਲੈਕਸ਼ਨ ਲੋਕ ਹੀ ਚਲਾ ਰਹੇ ਆ, ਮੈਂ ਨਹੀਂ ਚਲਾ ਰਿਹਾ। ਤੇ ਵੱਡੇ ਪੱਧਰ ਤੇ ਮੈਨੂੰ ਰੁਝਾਨ ਦਿਖ ਰਿਹਾ। ਚੰਨੀ ਸਾਹਿਬ, ਜਿਹੜਾ ਜਲੰਧਰ ਸੀਟ ਆ, ਇਸ ਨੂੰ ਕਾਫੀ ਹੌਟ ਸੀਟ ਮੰਨਿਆ ਗਿਆ। ਜਦੋਂ ਬਾਈ ਇਲੈਕਸ਼ਨ ਹੋਈ ਉਦੋਂ ਚੌਧਰੀ ਪਰਿਵਾਰ ਤੁਹਾਡੇ ਨਾਲ ਹਿੱਕ ਠੋਕ ਕੇ ਖੜਾ ਸੀ। ਚੌਧਰੀ ਪਰਿਵਾਰ ਨੂੰ ਟਿਕਟ ਦਿੱਤੀ ਗਈ। ਇਸ ਵਾਰ ਜਿਹੜਾ ਕਿ ਉਹ ਵੀ ਬਦਲ ਚੁੱਕੇ ਨੇ। ਇਹ ਚੌਧਰੀ ਪਰਿਵਾਰ ਦੇ ਨਾਲ ਮੈਂ ਖੜਾ ਸੀ ਇੱਕ ਠੋਕ ਕੇ। ਜਦੋਂ ਉਹਨਾਂ ਨੂੰ ਟਿਕਟ ਮਿਲੀ ਤਾਂ ਉਹਨਾਂ ਨੇ ਮੈਨੂੰ ਕਿਹਾ ਸੀ ਕਿ ਅਸੀਂ ਤੁਹਾਡੇ ਘਰ ਆਉਣਾ ਹੈ ਤੁਹਾਨੂੰ ਕਹਿਣ ਵਾਸਤੇ। ਮੈਂ ਕਿਹਾ ਵੀ ਤੁਹਾਨੂੰ ਆਉਣ ਦੀ ਕੀ ਲੋੜ ਹੈ, ਤੁਹਾਨੂੰ ਪਾਰਟੀ ਨੇ ਟਿਕਟ ਦੇ ਦਿੱਤੀ, ਮੈਂ ਆ ਰਿਹਾ। ਤੇ ਮੈਂ ਇੱਥੇ ਆ ਕੇ ਉਹਨਾਂ ਦੀ ਪੂਰੀ ਮਦਦ ਕੀਤੀ। ਲੇਕਿਨ ਉਹ ਕਿਸੇ ਮੈਨੂੰ ਇਹ ਲੱਗਦਾ ਕਿ ਉਹ ਸਿਰਫ ਇੰਨਾ ਹੀ ਚਾਹੁੰਦੇ ਕਿ ਉਹਨਾਂ ਦੇ ਪਰਿਵਾਰ ਵਿੱਚ ਹੀ ਸਭ ਕੁਝ ਰਹੇ। ਉਹਨਾਂ ਦੇ ਪਰਿਵਾਰ 'ਚ ਇੱਕ MLA ਹੈਗਾ ਤੇ MP ਵੀ ਪਹਿਲਾਂ ਰਿਹਾ ਤੇ ਹੁਣ ਮਾਤਾ ਜੀ ਬਜ਼ੁਰਗ ਵੀ ਹੋ ਗਏ ਆ। ਸੋ ਜ਼ਰੂਰੀ ਨਹੀਂ ਸੀ ਕਿ ਉਹਨਾਂ ਨੂੰ ਟਿਕਟ ਮਿਲਦਾ। ਉਹਨਾਂ ਨੂੰ ਇਹ ਰੀਕਨਸਾਈਲ ਕਰਨਾ ਚਾਹੀਦਾ ਸੀ ਤੇ ਅੱਗੇ ਵਧਣਾ ਚਾਹੀਦਾ ਸੀ। ਚੰਨੀ ਸਾਹਿਬ, ਮੌਕੇ ਦੀ ਸਰਕਾਰ ਨੂੰ ਕਿਵੇਂ ਦੇਖਦੇ ਹੋ? ਜਿਹੜੇ ਵੱਡੇ ਵੱਡੇ ਵਾਅਦੇ ਗਰੰਟੀਆਂ ਦੇ ਕੇ ਸਰਕਾਰ ਆਈ, ਉਹ ਗਰੰਟੀਆਂ ਦੇ ਵਿੱਚੋਂ ਕਿੰਨੀਆਂ ਗਰੰਟੀਆਂ ਪੂਰੀਆਂ ਹੋਈਆਂ? ਕਿਉਂਕਿ ਤੁਸੀਂ ਇੱਕ ਚੋਣ ਕੰਪੇਨ ਕਰ ਰਹੇ ਹੋ, ਲੋਕਾਂ ਦੇ ਵਿੱਚ ਵਿਚਰਦੇ ਹੋ।
ਪਿਛਲੀ 26 ਜਨਵਰੀ ਨੂੰ ਮੈਂ ਦੇਖਿਆ ਸੀ ਕਿ 26 ਜਨਵਰੀ ਦਾ ਤੇ 15 ਅਗਸਤ ਦਾ ਇੱਕ ਐਸਾ ਦਿਨ ਹੁੰਦਾ ਸੰਵਿਧਾਨ ਦਾ ਜੀ ਜਦੋਂ ਮੁੱਖ ਮੰਤਰੀ ਸਟੇਜ ਤੇ ਖੜ ਕੇ ਆਪਣੀਆਂ ਸਰਕਾਰ ਦੀਆਂ ਉਪਲਬਧੀਆਂ ਗਿਣਾਉਂਦਾ ਪਰ ਮੁੱਖ ਮੰਤਰੀ ਕੋਲ ਕੋਈ ਸਰਕਾਰ ਦੀ ਉਪਲਬਧੀ ਗਿਣਾਉਣ ਨੂੰ ਹੈ ਹੀ ਨਹੀਂ ਸੀ। ਉਹ ਆਪਣੀ ਉਪਲਬਧੀ ਗਿਣਾਉਣ ਲੱਗ ਗਿਆ। ਕਹਿੰਦਾ ਜੀ ਮੇਰੇ ਖੁਸ਼ੀ ਆਉਣ ਵਾਲੀ ਹੈ। ਉਹ ਯਾਰ ਤੂੰ ਸਰਕਾਰ ਦੀ ਗੱਲ ਕਰ। ਥੋੜੇ ਦਿਨਾਂ ਬਾਅਦ ਉਹਦੇ ਬੱਚਾ ਹੋਇਆ ਤਾਂ ਮੈਨੂੰ ਪੱਤਰਕਾਰ ਕਹਿੰਦੇ ਬਈ ਜੀ ਉਹਨਾਂ ਦੇ ਬੱਚਾ ਹੋਇਆ ਤੁਹਾਡਾ ਕੀ ਕਹਿਣਾ। ਮੈਂ ਕਿਹਾ ਜੀ ਉਹਨਾਂ ਨੇ ਐਲਾਨ ਕੀਤਾ ਸੀ ਕਿ ਬੱਚਾ ਹੋਣਾ ਤੇ ਅੱਜ ਬੱਚਾ ਹੋਇਆ। ਮੈਂ ਉਹਨਾਂ ਨੂੰ ਵਧਾਈ ਦਿੰਦਾ ਪਰ 2 ਸਾਲ 'ਚ ਪਹਿਲੇ ਹੀ ਐਲਾਨ ਹੈ ਜਿਹੜਾ ਉਹਨਾਂ ਦਾ ਪੂਰਾ ਹੋਇਆ, ਹੋਰ ਤਾਂ ਕੁਝ ਕੀਤਾ ਨਹੀਂ। ਤੁਸੀਂ ਤਾਂ ਮੈਨੂੰ ਦੱਸੋ ਕਿਸੇ ਪੰਚਾਇਤ ਦੇ ਹੱਥ ਤੇ 5 ਰੁਪਏ ਨਹੀਂ ਰੱਖੇ, ਕਿਸੇ ਕਾਰਪੋਰੇਸ਼ਨ ਨੂੰ ਪੈਸੇ ਨਹੀਂ ਦਿੱਤੇ। ਔਰ ਬਾਹਰ ਕਿਸ ਤਰ੍ਹਾਂ ਕੂੜਾ ਪਿਆ ਜਲੰਧਰ ਦੇ ਵਿੱਚ। ਨਸ਼ਿਆਂ ਦੀ ਇੰਨੀ ਭਰਮਾਰ ਹੋ ਗਈ ਹੈ। ਇਹ ਕਹਿੰਦੇ ਸੀ ਅਸੀਂ ਇਨਕਲਾਬੀ ਹੈ, ਨਸ਼ਾ ਖਤਮ ਕਰ ਦਾਂਗੇ। ਇੱਥੇ ਜਲੰਧਰ ਦੇ ਵਿੱਚ ਸਭ ਤੋਂ ਬੜਾ ਇਸ਼ੂ ਹੀ ਨਸ਼ਿਆਂ ਦਾ ਹੈ। ਮਾਵਾਂ ਭੈਣਾਂ ਬੱਚੇ ਨੌਜਵਾਨ ਮੁੰਡੇ ਮੇਰੇ ਸਾਹਮਣੇ ਖੜੇ ਹੋ ਜਾਂਦੇ ਜੀ ਸਾਡਾ ਨਸ਼ਾ ਖਤਮ ਕਰੋ। ਇਸ ਤਰੀਕੇ ਦੇ ਨਾਲ ਇੱਥੇ ਇਹਨਾਂ ਦੇ ਆਪਣੇ ਲੀਡਰ ਨਸ਼ਾ ਬਕਵਾ ਰਹੇ ਹੈ ਜਿਹਦੇ ਕਰਕੇ ਇੱਥੇ ਅਰਾਜਕਤਾ ਫੈਲੀ ਹੋਈ ਹੈ। ਲੁੱਟਾਂ ਖੋਹਾਂ ਹੋ ਰਹੀਆਂ ਇੱਥੇ, ਦੜਾ ਸੱਟਾ ਚੱਲਦਾ ਇੱਥੇ, ਲਾਟਰੀ ਦਾ ਸਿਸਟਮ ਚੱਲਦਾ। ਜਿੰਨੀਆਂ ਕੁਰੀਤੀਆਂ ਸਮਾਜ ਦੇ ਵਿੱਚ ਹੋ ਸਕਦੀਆਂ ਉਸ ਤੋਂ ਵੀ ਜ਼ਿਆਦਾ ਇੱਥੇ ਜਲੰਧਰ ਦੇ ਵਿੱਚ ਇਹਨਾਂ ਦੇ ਆਪਣੇ ਲੀਡਰਾਂ ਵੱਲੋਂ ਫੈਲਾਈਆਂ ਜਾ ਰਹੀਆਂ ਜਿਹਦੇ ਨਾਲ ਲੋਕ ਬੜੇ ਤੰਗ ਹੈ। ਤੇ ਇਸ ਕਰਕੇ ਕਿ ਤੁਸੀਂ ਕਹਿੰਦੇ ਹੋ ਕਿ ਆਮ ਆਦਮੀ ਨੇ ਕੀ ਕੀਤਾ, ਇਹਨਾਂ ਨੇ 2 ਸਾਲ ਦੇ ਵਿੱਚ ਨੁਕਸਾਨ ਕੀਤਾ ਪੰਜਾਬ ਦਾ। 80,000 ਕਰੋੜ ਕਰਜ਼ਾ ਲੈ ਲਿਆ, 1 ਰੁਪਈਆ ਥੱਲੇ ਕਿਤੇ ਲੱਗਿਆ ਵਾ ਨਹੀਂ ਲੱਗਦਾ। ਇਸ ਕਰਕੇ ਇਹਨਾਂ ਨੇ ਸਾਡੇ ਪੈਸੇ ਜਹਾਜ਼ਾਂ ਦੇ ਧੂਏ 'ਚ ਰੋਲਤੇ। ਇਹਨਾਂ ਨੇ ਆਮ ਆਦਮੀ ਪਾਰਟੀ ਦੀ ਮਸ਼ਹੂਰੀਆਂ ਕਰਨ ਵਾਸਤੇ ਸਾਡਾ ਪੈਸਾ ਖਤਮ ਕਰਤਾ। ਇਹ ਲੋਕ ਕਿਸੇ ਤਰ੍ਹਾਂ ਵੀ ਪੰਜਾਬ ਦੇ ਪ੍ਰਸ਼ਾਸਕ ਰਾਜੇ ਜਾਂ ਮੁੱਖ ਮੰਤਰੀ ਰਹਿਣ ਦੇ ਕਾਬਿਲ ਨਹੀਂ ਹੈ। ਜਿਹੜੇ ਕਹਿੰਦੇ ਸੀ ਖੜਾਂਗੇ ਨਾ ਤੇਰੇ ਛੱਡ ਕੇ ਮੈਦਾਨ ਭੱਜ ਗਏ, ਤੁਸੀਂ ਵੀ ਪਿਛਲੀ ਇੰਟਰਵਿਊ ਦੇ ਵਿੱਚ ਇੱਕ ਜ਼ਿਕਰ ਕੀਤਾ। ਤੂੰ ਕਿਹੜੇ ਬੰਦੇ ਸੀ ਜਿਹੜੇ ਮੈਦਾਨ ਛੱਡ ਕੇ ਭੱਜ ਗਏ? ਨਹੀਂ ਉਹ ਤਾਂ ਕਿਸੇ ਨੇ ਇਹਦੇ ਬਾਰੇ ਪੁੱਛਿਆ ਸੀ, ਚੌਧਰੀ ਬਾਰੇ ਜਾਂ ਸਾਡੇ ਅਸਲ ਦੇ ਵਿੱਚ 2-3 ਲੀਡਰ ਜ਼ਰੂਰ ਗਏ ਹੈ, ਵਰਕਰ ਕੋਈ ਨਹੀਂ ਖੜਾ, ਲੋਕ ਉੱਥੇ ਖੜੇ ਹੈ। ਕਹਿੰਦਾ ਉਹ ਮੌਸਮ ਵਾਂਗੂ ਬਦਲ ਗਏ, ਅਸੀਂ ਰੁੱਖਾਂ ਵਾਂਗੂ ਖੜੇ ਰਹੇ। ਲੋਕ ਉਸੇ ਤਰ੍ਹਾਂ ਖੜੇ ਹੈ ਰੁੱਖਾਂ ਵਾਂਗੂ। ਲੋਕ ਪਾਰਟੀ ਦੀ ਮਦਦ ਕਰ ਰਹੇ ਹੈ। ਕਿਸੇ ਲੋਕਾਂ ਨੇ ਸਾਬਤ ਕਰਤਾ ਕਿ ਅਸੀਂ ਤੁਹਾਨੂੰ ਲੀਡਰ ਬਣਾਉਂਦੇ ਹੋ, ਤੁਸੀਂ ਸਾਨੂੰ ਵੋਟਰ ਨਹੀਂ ਬਣਾਉਂਦੇ। ਤੇ ਲੋਕ ਨੇ ਇਹ ਵੀ ਸਾਬਤ ਕਰਤਾ ਕਿ ਜੇ ਤੁਸੀਂ ਬਦਲੋਗੇ ਤਾਂ ਅਸੀਂ ਨਹੀਂ ਬਦਲਦੇ, ਅਸੀਂ ਆਪਣੀ ਪਾਰਟੀ ਔਰ ਸਮਾਜ ਔਰ ਲੋਕਾਂ ਦੀ ਬਿਹਤਰੀ ਵਾਸਤੇ ਖੜੇ ਹਾਂ। ਜਿਵੇਂ ਪੰਜਾਬ ਦੇ ਮੌਸਮ ਬਦਲ ਰਹੇ ਨੇ ਉਵੇਂ ਜ਼ਿਕਰੀ ਸਿਆਸਤਦਾਨ ਵੀ ਬਦਲ ਰਹੇ ਨੇ। ਤੁਹਾਡੇ ਅਜ਼ੀਜ਼ ਰਹੇ ਦਲਵੀਰ ਸਿੰਘ ਗੋਲਡੀ, ਉਹ ਵੀ ਆਮ ਆਦਮੀ ਪਾਰਟੀ ਚਲੇ ਗਏ। ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਦੇ ਵੱਲੋਂ ਕੱਲ ਇੱਕ ਕੰਪੇਨ ਕਰੀ ਜਾ ਰਹੀ ਸੀ, ਕਹਿ ਰਹੇ ਸੀ ਕਿ ਦੂਜੀਆਂ ਪਾਰਟੀਆਂ ਨੂੰ ਲੀਡਰ ਹੀ ਨਹੀਂ ਮਿਲ ਰਹੇ, ਉਹ ਸਾਡੇ ਤੋਂ ਮੰਗ ਰਹੇ ਨੇ ਲੀਡਰ। ਭਗਵੰਤ ਮਾਨ ਕਹਿ ਰਿਹਾ ਸੀ ਇਹ ਕਹਿੰਦੇ ਛੱਜ ਤਾਂ ਬੋਲੇ ਛਾਨਣੀ ਵੀ ਬੋਲੇ। ਤੁਸੀਂ ਦੱਸੋ ਇੱਥੇ ਬਾਈ ਇਲੈਕਸ਼ਨ ਆਈ, ਇਹਨਾਂ ਨੂੰ ਬੰਦਾ ਨਹੀਂ ਮਿਲਿਆ, ਇਹਨਾਂ ਨੇ ਕਾਂਗਰਸ 'ਚੋਂ ਰਿੰਕੂ ਲਿਆ। ਉਸ ਤੋਂ ਬਾਅਦ ਹੁਣ ਫੇਰ ਰਿੰਕੂ ਇਹਨਾਂ ਨੂੰ ਛੱਡ ਕੇ ਚਲੇ ਗਿਆ, ਫੇਰ ਬੰਦਾ ਨਹੀਂ ਮਿਲਿਆ, ਇਹਨਾਂ ਨੇ ਅਕਾਲੀਆਂ 'ਚੋਂ ਢੀਨੂ ਲਿਆ। ਆ ਹੁਸ਼ਿਆਰਪੁਰ ਦੇ ਵਿੱਚ ਇਹ ਚੱਬੇਵਾਲ ਨੂੰ ਕਾਂਗਰਸ 'ਚੋਂ ਲਿਆ ਕੇ ਖੜਾ ਕੀਤਾ ਹੈ। ਫਤਿਹਗੜ੍ਹ ਸਾਹਿਬ ਦੇ ਵਿੱਚ ਕਾਂਗਰਸ 'ਚੋਂ ਜੀਪੀ ਨੂੰ ਲਿਜਾ ਕੇ ਖੜਾ ਕੀਤਾ ਹੈ। ਮੈਂ ਪੁੱਛਣਾ ਚਾਹੁੰਦਾ ਹਾਂ ਕਿ ਬੰਦੇ ਤਾਂ ਤੁਹਾਨੂੰ ਨਹੀਂ ਮਿਲ ਰਹੇ, ਪਰ ਮੈਂ ਇਹ ਵੀ ਪੁੱਛਣਾ ਚਾਹੁੰਦਾ ਕਿ ਜਿਹੜੇ ਇਨਕਲਾਬ ਦੇ ਨਾਅਰੇ ਥੱਲੇ ਨੌਜਵਾਨ ਆਏ ਸੀ ਤੁਹਾਡੇ ਕੋਲ, ਜਿਨ੍ਹਾਂ ਨੇ ਆਪਣੇ ਘਰ ਦਾ ਦਾਅ 'ਤੇ ਲਾਤੇ, ਜਿਨ੍ਹਾਂ ਨੇ ਆਪਣੀ ਸਾਰਾ ਕੁਝ ਦਾਅ 'ਤੇ ਲਾ ਕੇ ਪਾਰਟੀ ਨੂੰ ਇਹ ਸਮਝ ਕੇ ਤਗੜਾ ਕੀਤਾ ਕਿ ਤੁਸੀਂ ਇਨਕਲਾਬੀ ਹੋ, ਉਹਨਾਂ ਨੂੰ ਕਿਉਂ ਨਹੀਂ ਟਿਕਟ? ਕਿਉਂ ਨੌਜਵਾਨਾਂ ਨੂੰ ਤੁਸੀਂ ਬਰਗਲਾ ਕੇ ਪਿੱਛੇ ਤਾਂ ਲਾਇਆ ਲੇਕਿਨ ਟਿਕਟਾਂ ਨਹੀਂ? ਟਿਕਟਾਂ ਤੁਸੀਂ ਫੇਰ ਬਾਹਰ ਤੋਂ ਲਿਆ ਕੇ ਦਿੰਦੇ ਹੋ। ਤੁਸੀਂ ਪਹਿਲਾਂ ਕਹਿੰਦੇ ਸੀ ਅਸੀਂ ਤਾਂ ਫੜੀ ਵਾਲੇ ਨੂੰ ਵੀ MLA ਮੰਤਰੀ ਬਣਾ ਦਿੰਦੇ, ਹੁਣ ਕਿਉਂ ਨਹੀਂ ਦਿੱਤੀ ਉਹਨਾਂ ਨੂੰ ਟਿਕਟਾਂ ਜਿਹੜੇ ਤੁਹਾਡੇ ਪਿੱਛੇ ਲੱਗੇ ਹੋਏ ਸੀ? ਇਹਨਾਂ ਦੀਆਂ ਇਹ ਕਹਿੰਦੇ ਸੀ ਅਸੀਂ ਕਿਸੇ ਨਾਲ ਅਲਾਇੰਸ ਨਹੀਂ ਕਰਦੇ, ਹੁਣ ਕਾਂਗਰਸ ਨਾਲ ਵੀ ਕੀਤਾ ਹੋਇਆ, ਇਹ ਇੰਡੀਆ ਅਲਾਇੰਸ ਵਿੱਚ ਵੀ ਹੈਗੇ। ਇਹ ਕਹਿੰਦੇ ਸੀ ਅਸੀਂ ਬਾਹਰੋਂ ਬੰਦਾ ਨਹੀਂ ਲਿਆਉਂਦੇ, ਇਹ ਕਹਿੰਦੇ ਸੀ ਅਸੀਂ VIP ਕਲਚਰ ਖਤਮ ਕਰ ਦਾਂਗੇ, ਇਹ ਕਹਿੰਦੇ ਜੀ ਅਸੀਂ ਕਰਪਸ਼ਨ ਨਹੀਂ ਕਰਾਂਗੇ। ਇੱਥੇ ਦੁਨੀਆ ਭਰ ਦੀ ਕਰਪਸ਼ਨ ਹੋ ਰਹੀ, ਦੁਨੀਆ ਭਰ ਦੇ ਨਸ਼ੇ ਵਿਕ ਰਹੇ। ਕਿਹੜੀ ਆਈਡੀਓਲੋਜੀ ਪਰ ਭਗਵੰਤ ਮਾਨ ਖੜਾ ਹੈ? ਕਰ ਕਿਆ ਰਿਹਾ ਹੈ? ਮੈਂ ਪਹਿਲਾਂ ਕਿਹਾ ਸੀ ਸ਼ਰਾਬੀ ਨੂੰ ਤਾਂ ਕੋਈ ਨਿਆਣਾ ਨਹੀਂ ਫੜਾਉਂਦਾ, ਆਪਾਂ ਪੰਜਾਬ ਸਾਂਭੀ ਜਾਂਦੇ ਹਾਂ। ਤੇ ਅੱਜ ਪੰਜਾਬ ਦਾ ਇੰਨਾ ਬੜਾ ਨੁਕਸਾਨ ਹੋ ਗਿਆ। ਪਿਛਲੇ 2 ਸਾਲ ਕਾਲੇ ਅੱਖਰਾਂ 'ਚ ਲਿਖਣ ਵਾਲੇ ਸਾਲ ਬਣ ਗਏ ਆ ਤੇ ਜੇ ਇਹ ਹੋਰ ਥੋੜ੍ਹੀ ਦੇਰ ਰਹਿ ਗਏ ਤਾਂ ਇਹ ਪੰਜਾਬ ਨੂੰ ਬਿਲਕੁਲ ਮਲੀਆ ਮੇਟ ਕਰ ਦੇਣਗੇ। ਮੈਂ ਇਹ ਦੱਸ ਰਿਹਾ ਤੁਹਾਨੂੰ ਕਿ ਆਹ
4 ਤਰੀਕ ਲੰਘਣੀ ਹੈ ਜੀ। 2 ਮਹੀਨੇ ਦੇ ਵਿੱਚ ਇਹ ਜਿਹੜੀ ਸਰਕਾਰ ਹੈ ਚਲਦੀ ਹੋ ਜਾਣੀ ਹੈ, ਗਿਰ ਜਾਣੀ ਹੈ। ਪੰਜਾਬ ਦੇ ਪੁੱਤਾਂ ਦੇ ਉੱਪਰ NSA ਲੱਗ ਗਈ, ਪੰਜਾਬ ਦੇ ਪੁੱਤਾਂ ਨੂੰ ਡਿਬਰੂਗੜ੍ਹ ਦੇ ਵਿੱਚ ਭੇਜ ਦਿੱਤਾ ਗਿਆ, ਜੇਲ੍ਹਾਂ ਭਰ ਦਿੱਤੀਆਂ ਗਈਆਂ ਲਗਾਤਾਰ। ਮਾਹੌਲ ਫਿਰ ਉਹੀ 84 ਤੋਂ ਲੈ ਕੇ 95 ਤੱਕ ਦਾ ਜੋ ਦੌਰ ਪੰਜਾਬ ਨੇ ਦੇਖਿਆ ਉਹ ਸਾਹਮਣੇ ਹੂ ਖੜਾ ਕਰ ਦਿੱਤਾ। ਇਹ ਉਸ ਮਾਹੌਲ ਦੇ ਵਿੱਚੋਂ ਕਿਵੇਂ ਗੁਜ਼ਰੇ? ਪੰਜਾਬ ਦੇ ਲੋਕ ਸੱਚੀ ਮੁੱਚੀ ਇਹਨਾਂ ਨੂੰ ਸੱਚੇ ਸਮਝ ਕੇ ਗੱਲਾਂ ਵਿੱਚ ਆ ਗਏ। ਇਹਨਾਂ ਨੇ ਲੋਕਾਂ ਨੂੰ ਬੜਾ ਭਾਰੀ ਧੋਖਾ ਦਿੱਤਾ ਹੈ। ਕਿਸਾਨੀ ਨੂੰ ਇਹ ਕਹਿੰਦਾ ਜੀ ਮੈਂ ਕਿਸਾਨ ਦਾ ਪੁੱਤ ਹੈ, ਤੁਸੀਂ ਮੈਨੂੰ ਜਿਤਾਓ। ਜਿੰਨਾ ਕਿਸਾਨੀ ਦਾ ਨੁਕਸਾਨ ਭਗਵੰਤ ਮਾਨ ਨੇ ਕੀਤਾ ਕਦੇ ਕਿਸੇ ਨੇ ਨਹੀਂ ਕੀਤਾ। 12,000 ਮੁਆਵਜ਼ਾ ਹੁੰਦਾ ਸੀ, ਮੈਂ 2-3 ਮਹੀਨੇ ਮੁੱਖ ਮੰਤਰੀ ਰਿਹਾ, 17,000 ਕਰਕੇ 17,000 ਦਾ ਜਿੰਨਾ ਨਰਮਾ ਮਾਲ ਵਿੱਚ ਖਰਾਬ ਹੋਇਆ ਸੀ ਸਭ ਨੂੰ ਮੁਆਵਜ਼ਾ 17,000 ਪਲੱਸ 10% ਉਹਨਾਂ ਦੇ ਚੋਗਿਆਂ ਨੂੰ ਲੇਬਰ ਨੂੰ ਵੀ ਦਿੱਤਾ। ਤੇ ਇਸ ਬੰਦੇ ਨੇ ਕਿਹਾ ਸੀ ਮੈਂ ਮੁਰਗੀਆਂ ਦੇ ਵੀ ਦੇਵਾਂਗਾ, ਆਂਡਿਆਂ ਦੇ ਵੀ ਦੇਵਾਂਗਾ। 5 ਰੁਪਏ ਕਿਸੇ ਦੇ ਹੱਥ ਦੇ ਮੁਆਵਜ਼ਾ ਨਹੀਂ ਰੱਖਿਆ। ਮੁਆਵਜ਼ਾ 17,000 ਤੋਂ ਘਟਾ ਕੇ 6700 ਕਰਤਾ। ਕਿਸਾਨਾਂ ਦੀ ਉਹ ਕਟਾਈ ਕੀਤੀ ਹੈ ਇਹਨੇ। ਹਰਿਆਣੇ 'ਚੋਂ ਆ ਕੇ ਇੱਧਰ ਗੋਲੀਆਂ ਚਲਾਈਆਂ, ਸਾਡੇ ਕਿਸਾਨ ਮਾਰਿਆ ਗਿਆ, ਸਾਡੇ ਉੱਥੇ ਨੌਜਵਾਨ ਔਰ ਕਿਸਾਨ ਫੱਟੜ ਹੋਏ, ਕਿਸੇ ਤੇ ਇਹਨੇ ਕੋਈ ਕਾਰਵਾਈ ਨਹੀਂ ਕੀਤੀ। ਸਿੱਖੀ ਦੇ ਖਿਲਾਫ ਇਹ ਕਹਿੰਦਾ ਸੀ ਮੈਂ ਸਿੱਖ ਹਾਂ। ਇਹਨੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਗ੍ਰੰਥੀ ਦੱਸਿਆ। ਇਹਨੇ SGPC ਦਾ ਐਕਟ ਅਮੈਂਡ ਕੀਤਾ ਜਿਹੜਾ ਅੱਜ ਤੱਕ ਨਾ ਕਾਂਗਰਸ ਕਰ ਸਕੀ, ਨਾ BJP ਕਰ ਸਕੀ, ਨਾ ਅੰਗਰੇਜ਼ ਕਰ ਸਕੇ। ਔਰ ਇਹ ਸੰਧੀ ਸੀ ਕਿ SGPC ਦਾ ਜਿਹੜਾ 1925 ਦਾ ਸਿੱਖ ਐਕਟ ਹੈ ਉਹਨੂੰ ਤੁਸੀਂ ਅਮੈਂਡ ਨਹੀਂ ਕਰ ਸਕਦੇ ਬਿਨਾਂ ਕੌਨਫੀਡੈਂਸ ਲਏ ਵੇ SGPC ਨੂੰ ਜਾਂ ਸਿੱਖ ਕੌਮ ਨੂੰ। ਇਸ ਨੇ ਲੋਕਾਂ ਦੇ ਨਾਲ ਗਰਦਾਰੀ ਕੀਤੀ, ਸਿੱਖਾਂ ਦੇ ਨਾਲ। ਸਿੱਖਾਂ ਦੇ ਕਾਨੂੰਨ ਨੂੰ ਇਹਨੇ ਅਮੈਂਡ ਕੀਤਾ। ਅਜਿਹੇ ਬੰਦੇ ਨੂੰ ਕਿਆ ਰਗੜ ਕੇ ਫੋੜੇ ਪਰ ਲਾਣਾ? ਕਿੱਧਰ ਦਾ ਇਹ ਸਿੱਖ ਹੈ, ਕਿੱਧਰ ਦਾ ਇਹ ਕਿਸਾਨ ਹੈ? ਇਹ ਦੁਸ਼ਮਣ ਹੈ ਇਹਨਾਂ ਜਮਾਤਾਂ ਦਾ। ਇਸ ਬੰਦੇ ਦਾ ਕਿਆ ਦੀਨ ਧਨ ਮੈਂ ਮੈਨੂੰ ਨਹੀਂ ਪਤਾ, ਲੇਕਿਨ ਇਹ ਸਿੱਖ ਨਹੀਂ ਹੈ, ਇਹ ਕਿਸਾਨ ਨਹੀਂ ਹੈ, ਇਹ ਪੰਜਾਬ ਵਿਰੋਧੀ ਬੰਦਾ ਹੈ। ਤੁਸੀਂ ਕਹਿ ਰਹੇ ਹੋ ਕਿ ਸਿੱਖ ਨਹੀਂ, ਕਿਸਾਨ ਨਹੀਂ, ਪਰ ਮੁੱਖ ਮੰਤਰੀ ਸਾਹਿਬ ਤਾਂ ਇਹ ਕਹਿੰਦੇ ਕਿ ਅਸੀਂ ਰਾਤ ਨੂੰ 2-2 ਵਜੇ ਤੱਕ ਮੀਟਿੰਗਾਂ ਕਰਵਾਉਂਦੇ ਰਹੇ ਹਾਂ ਕਿਸਾਨਾਂ ਦੀਆਂ। ਅੱਜ ਤੱਕ ਕਿਹੜਾ ਮੁੱਖ ਮੰਤਰੀ ਜਿਹੜਾ ਰਾਤ ਨੂੰ 2-2 ਵਜੇ ਤੱਕ ਉੱਠਦਾ ਰਿਹਾ? ਹਾਲਾਂਕਿ ਅਸੀਂ ਤੁਹਾਨੂੰ ਦੇਖਦੇ ਰਹੇ ਹਾਂ, ਤੁਸੀਂ ਚੱਲਦੇ ਫਿਰਦੇ ਰਹੇ ਹੋਗੇ। ਉਹ ਕਹਿੰਦਾ ਜੀ ਮੈਂ ਵਕੀਲ ਬਣਿਆ, ਇਹੀ ਕਹਿੰਦਾ ਕਿਸਾਨਾਂ ਦਾ। ਇਹੋ ਜਿਹੇ ਮਾੜੇ ਵਕੀਲ ਤੇ ਕਿਆ ਕਰਾਉਣਾ ਹੈ ਜਿਹੜਾ ਸਾਰੇ ਕੇਸ ਹਾਰ ਜਾਵੇ? ਉਹ ਇਹੋ ਜਿਹੇ ਵਕੀਲ ਨੂੰ ਕਰਨਾ ਚਾਹੀਦਾ ਹੈ। ਅਜਿਹੇ ਮੀਡੀਏਟਰ, ਇਹੋ ਜਿਹੇ ਲੀਡਰ ਤੋਂ ਕਿਆ ਕਰਾਉਣਾ ਜਿਹੜਾ ਆਪਣੇ ਬੰਦਿਆਂ ਪਰ ਤਾਂ ਚਲਵਾਵੇ ਗੋਲੀਆਂ, ਉਹਨਾਂ ਨੂੰ ਕਰੇ ਫੱਟੜ, ਉਹਨਾਂ ਪਰ ਅਥਰੂ ਗੈਸ ਚੱਲੇ ਤੇ ਦੂਜਿਆਂ ਤੇ ਕੋਈ ਕਾਰ ਵੀ ਨਾ ਬਾਈ ਨਾ ਕਰੇ। ਅਜੇ ਜਿਹੜਾ ਜਲੰਧਰ ਸੀਟ ਆ ਇਸ ਨੂੰ ਕਾਫੀ ਹੌਟ ਸੀਟ ਮੰਨਿਆ ਗਿਆ। ਜਦੋਂ ਬਾਈ ਇਲੈਕਸ਼ਨ ਹੋਈ ਉਦੋਂ ਚੌਧਰੀ ਪਰਿਵਾਰ ਤੁਹਾਡੇ ਨਾਲ ਹਿੱਕ ਠੋਕ ਕੇ ਖੜਾ ਸੀ। ਚੌਧਰੀ ਪਰਿਵਾਰ ਨੂੰ ਟਿਕਟ ਦਿੱਤੀ ਗਈ। ਇਸ ਵਾਰ ਜਿਹੜਾ ਕਿ ਉਹ ਵੀ ਬਦਲ ਚੁੱਕੇ ਨੇ। ਨਹੀਂ, ਚੌਧਰੀ ਪਰਿਵਾਰ ਦੇ ਨਾਲ ਮੈਂ ਖੜਾ ਸੀ ਹਿੱਕ ਠੋਕ ਕੇ ਜਦੋਂ ਉਹਨਾਂ ਨੂੰ ਟਿਕਟ ਮਿਲੀ। ਮੌਕੇ ਦੀ ਸਰਕਾਰ ਨੂੰ ਕਿਵੇਂ ਦੇਖਦੇ ਹੋ? ਜਿਹੜੇ ਵੱਡੇ ਵਾਅਦੇ ਗਰੰਟੀਆਂ ਦੇ ਕੇ ਸਰਕਾਰ ਆਈ, ਉਹ ਗਰੰਟੀਆਂ ਦੇ ਵਿੱਚੋਂ ਕਿੰਨੀਆਂ ਗਰੰਟੀਆਂ ਪੂਰੀਆਂ ਹੋਈਆਂ? ਕਿਉਂਕਿ ਤੁਸੀਂ ਇੱਕ ਚੋਣ ਕੰਪੇਨ ਕਰ ਰਹੇ ਹੋ, ਲੋਕਾਂ ਦੇ ਵਿੱਚ ਵਿਚਰਦੇ ਹੋ। 26 ਜਨਵਰੀ ਦਾ ਤੇ 15 ਅਗਸਤ ਦਾ ਇੱਕ ਐਸਾ ਦਿਨ ਹੁੰਦਾ ਸੰਵਿਧਾਨ ਦਾ ਜਦੋਂ ਮੁੱਖ ਮੰਤਰੀ ਸਟੇਜ ਤੇ ਖੜ ਕੇ ਆਪਣੀਆਂ ਸਰਕਾਰ ਦੀਆਂ ਉਪਲਬਧੀਆਂ ਗਿਣਾਉਂਦਾ ਹੈ। ਪਰ ਮੁੱਖ ਮੰਤਰੀ ਕੋਲ ਕੋਈ ਸਰਕਾਰ ਦੀ ਉਪਲਬਧੀ ਗਿਣਾਉਣ ਨੂੰ ਹੈ ਹੀ ਨਹੀਂ ਸੀ। ਉਹ ਆਪਣੀ ਉਪਲਬਧੀ ਗਿਣਾਉਣ ਲੱਗ ਗਿਆ। ਕਹਿੰਦਾ ਜੀ ਮੇਰੇ ਖੁਸ਼ੀ ਆਉਣ ਵਾਲੀ ਹੈ। ਉਹ ਯਾਰ ਤੂੰ ਸਰਕਾਰ ਦੀ ਗੱਲ ਕਰ। ਥੋੜੇ ਦਿਨਾਂ ਬਾਅਦ ਉਹਦੇ ਬੱਚਾ ਹੋਇਆ ਤਾਂ ਮੈਨੂੰ ਪੱਤਰਕਾਰ ਕਹਿੰਦੇ ਬਈ ਜੀ ਉਹਨਾਂ ਦੇ ਬੱਚਾ ਹੋਇਆ, ਤੁਹਾਡਾ ਕਿਆ ਕਹਿਣਾ? ਮੈਂ ਕਿਹਾ ਜੀ ਉਹਨਾਂ ਨੇ ਐਲਾਨ ਕੀਤਾ ਸੀ ਕਿ ਬੱਚਾ ਹੋਣਾ ਹੈ ਤੇ ਅੱਜ ਬੱਚਾ ਹੋਇਆ, ਮੈਂ ਉਹਨਾਂ ਨੂੰ ਵਧਾਈ ਦਿੰਦਾ। ਪਰ 2 ਸਾਲ ਤੋਂ ਪਹਿਲੇ ਹੀ ਐਲਾਨ ਹੈ ਜਿਹੜਾ ਉਹਨਾਂ ਦਾ ਪੂਰਾ ਹੋਇਆ, ਹੋਰ ਤਾਂ ਕੁਝ ਕੀਤਾ ਨਹੀਂ। ਤੁਸੀਂ ਕਹਿੰਦੇ ਹੋ ਕਿ ਆਮ ਆਦਮੀ ਨੇ ਕੀ ਕੀਤਾ? ਇਹਨਾਂ ਨੇ 2 ਸਾਲ ਦੇ ਵਿੱਚ ਨੁਕਸਾਨ ਕੀਤਾ ਪੰਜਾਬ ਦਾ। 80,000 ਕਰੋੜ ਕਰਜ਼ਾ ਲੈ ਲਿਆ, 1 ਰੁਪਈਆ ਥੱਲੇ ਕਿਤੇ ਲੱਗਿਆ ਵਾ ਨਹੀਂ ਲੱਗਦਾ। ਇਸ ਕਰਕੇ ਇਹਨਾਂ ਨੇ ਸਾਡੇ ਪੈਸੇ ਜਹਾਜ਼ਾਂ ਦੇ ਧੂਏ 'ਚ ਰੋਲਤੇ। ਇਹਨਾਂ ਨੇ ਆਮ ਆਦਮੀ ਪਾਰਟੀ ਦੀ ਮਸ਼ਹੂਰੀਆਂ ਕਰਨ ਵਾਸਤੇ ਸਾਡਾ ਪੈਸਾ ਖਤਮ ਕਰਤਾ। ਇਹ ਲੋਕ ਕਿਸੇ ਤਰ੍ਹਾਂ ਵੀ ਪੰਜਾਬ ਦੇ ਪ੍ਰਸ਼ਾਸਕ ਰਾਜੇ ਜਾਂ ਮੁੱਖ ਮੰਤਰੀ ਰਹਿਣ ਦੇ ਕਾਬਿਲ ਨਹੀਂ ਹੈ। ਜਿਹੜੇ ਕਹਿੰਦੇ ਸੀ ਖੜਾਂਗੇ ਨਾ ਤੇਰੇ ਛੱਡ ਕੇ ਮੈਦਾਨ ਭੱਜ ਗਏ, ਤੁਸੀਂ ਵੀ ਪਿਛਲੀ ਇੰਟਰਵਿਊ ਦੇ ਵਿੱਚ ਇੱਕ ਜ਼ਿਕਰ ਕੀਤਾ। ਉਹ ਕਿਹੜੇ ਬੰਦੇ ਸੀ ਜਿਹੜੇ ਮੈਦਾਨ ਛੱਡ ਕੇ ਭੱਜ ਗਏ? ਮੌਸਮ ਵਾਂਗੂ ਬਦਲ ਗਏ, ਅਸੀਂ ਰੁੱਖਾਂ ਵਾਂਗੂ ਖੜੇ ਰਹੇ। ਲੋਕ ਉਸੇ ਤਰ੍ਹਾਂ ਖੜੇ ਆ ਰੁੱਖਾਂ ਵਾਂਗੂ। ਲੋਕ ਪਾਰਟੀ ਦੀ ਮਦਦ ਕਰ ਰਹੇ
ਜਿਵੇਂ ਪੰਜਾਬ ਦੇ ਮੌਸਮ ਬਦਲ ਰਹੇ ਨੇ ਉਵੇਂ ਜ਼ਿਕਰੀ ਸਿਆਸਤਦਾਨ ਵੀ ਬਦਲ ਰਹੇ ਨੇ। ਤੁਹਾਡੇ ਅਜ਼ੀਜ਼ ਰਹੇ ਦਲਵੀਰ ਸਿੰਘ ਗੋਲਡੀ, ਉਹ ਵੀ ਆਮ ਆਦਮੀ ਪਾਰਟੀ ਚਲੇ ਗਏ। ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਦੇ ਵੱਲੋਂ ਕੱਲ ਇੱਕ ਕੰਪੇਨ ਕਰੀ ਜਾ ਰਹੀ ਸੀ, ਕਹਿ ਰਹੇ ਸੀ ਕਿ ਦੂਜੀਆਂ ਪਾਰਟੀਆਂ ਨੂੰ ਲੀਡਰ ਹੀ ਨਹੀਂ ਮਿਲ ਰਹੇ, ਉਹ ਸਾਡੇ ਤੋਂ ਮੰਗ ਰਹੇ ਨੇ ਲੀਡਰ। ਕਹਿੰਦੇ ਛੱਜ ਤਾਂ ਬੋਲੇ, ਛਾਨਣੇ ਵੀ ਬੋਲੇ। ਤੁਸੀਂ ਦੱਸੋ, ਇੱਥੇ ਬਾਈ ਇਲੈਕਸ਼ਨ ਆਈ, ਇਹਨਾਂ ਨੂੰ ਬੰਦਾ ਨਹੀਂ ਮਿਲਿਆ, ਇਹਨਾਂ ਨੇ ਕਾਂਗਰਸ ਚੋਂ ਰਿੰਕੂ ਲਿਆ। ਉਸ ਤੋਂ ਬਾਅਦ ਹੁਣ ਫੇਰ ਰਿੰਕੂ ਇਹਨਾਂ ਨੂੰ ਛੱਡ ਕੇ ਚਲੇ ਗਿਆ, ਫੇਰ ਬੰਦਾ ਨਹੀਂ ਮਿਲਿਆ, ਇਹਨਾਂ ਨੇ ਅਕਾਲੀਆਂ ਚੋਂ ਰਿੰਕੂ ਲਿਆ। ਮੈਂ ਪਹਿਲਾਂ ਕਿਹਾ ਸੀ ਸ਼ਰਾਬੀ ਨੂੰ ਤਾਂ ਕੋਈ ਨਿਆਣਾ ਨਹੀਂ ਫੜਾਉਂਦਾ, ਆਪਾਂ ਪੰਜਾਬ ਸਾਂਭੀ ਜਾਂਦੇ ਆ। ਤੇ ਅੱਜ ਪੰਜਾਬ ਦਾ ਇੰਨਾ ਬੜਾ ਨੁਕਸਾਨ ਹੋ ਗਿਆ, ਪਿਛਲੇ 2 ਸਾਲ ਕਾਲੇ ਅੱਖਰਾਂ 'ਚ ਲਿਖਣ ਵਾਲੇ ਸਾਲ ਬਣ ਗਏ ਆ। ਤੇ ਜੇ ਇਹ ਹੋਰ ਥੋੜੀ ਦੇਰ ਰਹਿ ਗਏ ਤਾਂ ਇਹ ਪੰਜਾਬ ਨੂੰ ਬਿਲਕੁਲ ਮੜੀਆ ਮੀਟ ਕਰ ਦੇਣਗੇ। ਇਹਨਾਂ ਨੇ ਲੋਕਾਂ ਨੂੰ ਬੜਾ ਭਾਰੀ ਧੋਖਾ ਦਿੱਤਾ ਹੈ। ਕਿਸਾਨੀ ਨੂੰ ਇਹ ਕਹਿੰਦਾ ਜੀ ਮੈਂ ਕਿਸਾਨ ਦਾ ਪੁੱਤ ਹਾਂ, ਤੁਸੀਂ ਮੈਨੂੰ ਜਿਤਾਓ। ਜਿੰਨਾ ਕਿਸਾਨੀ ਦਾ ਨੁਕਸਾਨ ਭਗਵੰਤ ਮਾਨ ਨੇ ਕੀਤਾ ਕਦੇ ਕਿਸੇ ਨੇ ਨਹੀਂ ਕੀਤਾ। ਤੇ ਇਸ ਬੰਦੇ ਨੇ ਕਿਹਾ ਸੀ ਮੈਂ ਮੁਰਗੀਆਂ ਦੇ ਵੀ ਦੇਵਾਂਗਾ, ਆਂਡਿਆਂ ਦੇ ਵੀ ਦੇਵਾਂਗਾ। 5 ਰੁਪਏ ਕਿਸੇ ਦੇ ਹੱਥ ਦੇ ਮੁਆਵਜ਼ਾ ਨਹੀਂ ਰੱਖਿਆ। ਮੁਆਵਜ਼ਾ 17,000 ਤੋਂ ਘਟਾ ਕੇ 6700 ਕਰਤਾ। ਸਿੱਖੀ ਦੇ ਖਿਲਾਫ ਇਹ ਕਹਿੰਦਾ ਸੀ ਮੈਂ ਸਿੱਖ ਹਾਂ। ਇਹਨੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਗ੍ਰੰਥੀ ਦੱਸਿਆ। ਸਿੱਖਾਂ ਦੇ ਕਾਨੂੰਨ ਨੂੰ ਇਹਨੇ ਅਮੈਂਡ ਕੀਤਾ। ਅਜਿਹੇ ਬੰਦੇ ਨੂੰ ਕਿਆ ਰਗੜ ਕੇ ਫੋੜੇ ਪਰ ਲਾਣਾ, ਕਿੱਧਰ ਦਾ ਇਹ ਸਿੱਖ ਹੈ। ਸਿਰ ਤੇ ਤਾਜ ਵੇਖਣ ਨੂੰ ਜਵਾਨਾ ਰੁਕ ਗਿਆ ਏ, ਫਿਰ ਉਹੀ ਪਰਵਾਜ਼ ਵੇਖਣ ਨੂੰ। ਤਾਂ ਵਾਕਈ ਜਿਹੜਾ ਕਿ ਜਵਾਨਾ ਇੱਕ ਸਮੇਂ ਦੇ ਲਈ ਰੁਕ ਗਿਆ ਸੀ ਕਿ ਸਰਦਾਰ ਚਰਨਜੀਤ ਸਿੰਘ ਚੰਨੀ ਜਿਹੜੇ ਕਿ ਸਾਬਕਾ ਮੁੱਖ ਮੰਤਰੀ ਨੇ, ਫਿਰ ਕਦੋਂ ਲੋਕਾਂ ਦੇ ਵਿੱਚ ਵਿਚਰਨਗੇ, ਕਦੋਂ ਜਿਹੜਾ ਕਿ ਸਾਡੇ ਮੁੱਦਿਆਂ ਦੀ ਗੱਲ ਕਰਨਗੇ। ਤਾਂ ਸਾਡੇ ਨਾਲ ਅੱਜ ਸਾਬਕਾ ਸੀਐਮ ਮੌਜੂਦ ਨੇ। ਚੰਨੀ ਸਾਹਿਬ ਬਹੁਤ ਸਵਾਗਤ ਆ। ਵਾਹਿਗੁਰੂ ਜੀ ਕਾ ਖਾਲਸਾ। ਧੰਨਵਾਦ। ਜਿਵੇਂ ਮੈਂ ਸ਼ੁਰੂਆਤ ਦੇ ਵਿੱਚ ਕਿਹਾ ਕਿ ਕਲੇਜੇ ਤੀਰ ਵੇਖਣ ਨੂੰ, ਸਿਰ ਤੇ ਤਾਜ ਵੇਖਣ ਨੂੰ ਜਵਾਨਾ ਰੁਕ ਗਿਆ ਏ, ਫਿਰ ਉਹੀ ਪਰਵਾਜ਼ ਵੇਖਣ ਨੂੰ। ਵਾਕਈ ਜਵਾਨਾ ਰੁਕ ਗਿਆ ਸੀ ਇੱਕ ਸਮੇਂ ਦੇ ਲਈ। ਪਰਮਾਤਮਾ ਦੀ ਮੌਜ ਹੁੰਦੀ ਹੈ, ਉਹ ਜਿੱਥੇ ਰੱਖਦਾ ਉੱਥੇ ਬੰਦੇ ਨੂੰ ਰਹਿਣਾ ਚਾਹੀਦਾ। ਤਾਂ ਇੱਕ ਵਾਰ ਜ਼ਰੂਰ ਹਾਰ ਦੇ ਕਾਰਨ ਔਰ ਕੰਮ ਨਹੀਂ ਸੀ ਲੋਕਾਂ ਵਾਸਤੇ, ਲੇਕਿਨ ਮੈਂ ਫਿਰ ਵੀ ਲੋਕਾਂ 'ਚ ਵਿਚਰਦਾ ਰਿਹਾ। ਤੇ ਅੱਜ ਫਿਰ ਮੌਕਾ ਲੋਕ ਔਰ ਪਰਮਾਤਮਾ ਵੱਲੋਂ ਦਿੱਤਾ ਜਾ ਰਿਹਾ ਹੈ। ਤੇ ਇਲੈਕਸ਼ਨ ਦਾ ਟਿਕਟ ਮਿਲਿਆ, ਜਲੰਧਰ ਵਿੱਚ ਆਇਆ। ਵੱਡਾ ਉਤਸ਼ਾਹ ਜਿਹੜਾ ਹੈ ਲੋਕਾਂ ਦਾ ਦੇਖਣ ਨੂੰ ਮਿਲ ਰਿਹਾ ਇੱਥੇ। ਤੇ ਲੋਕ ਆਪ ਉਮੜ ਕੇ ਮੀਟਿੰਗਾਂ ਕਰਾ ਰਹੇ। ਮੇਰੀ ਇਲੈਕਸ਼ਨ ਲੋਕ ਹੀ ਚਲਾ ਰਹੇ ਆ, ਮੈਂ ਨਹੀਂ ਚਲਾ ਰਿਹਾ। ਤੇ ਵੱਡੇ ਪੱਧਰ ਤੇ ਮੈਨੂੰ ਰੁਝਾਨ ਦਿਖ ਰਿਹਾ। ਚੰਨੀ ਸਾਹਿਬ, ਜਿਹੜਾ ਜਲੰਧਰ ਸੀਟ ਆ, ਇਸ ਨੂੰ ਕਾਫੀ ਹੌਟ ਸੀਟ ਮੰਨਿਆ ਗਿਆ। ਜਦੋਂ ਬਾਈ ਇਲੈਕਸ਼ਨ ਹੋਈ ਉਦੋਂ ਚੌਧਰੀ ਪਰਿਵਾਰ ਤੁਹਾਡੇ ਨਾਲ ਹਿੱਕ ਠੋਕ ਕੇ ਖੜਾ ਸੀ। ਚੌਧਰੀ ਪਰਿਵਾਰ ਨੂੰ ਟਿਕਟ ਦਿੱਤੀ ਗਈ। ਇਸ ਵਾਰ ਜਿਹੜਾ ਕਿ ਉਹ ਵੀ ਬਦਲ ਚੁੱਕੇ ਨੇ। ਇਹ ਚੌਧਰੀ ਪਰਿਵਾਰ ਦੇ ਨਾਲ ਮੈਂ ਖੜਾ ਸੀ ਇੱਕ ਠੋਕ ਕੇ। ਜਦੋਂ ਉਹਨਾਂ ਨੂੰ ਟਿਕਟ ਮਿਲੀ ਤਾਂ ਉਹਨਾਂ ਨੇ ਮੈਨੂੰ